ਉਹ ਕੁਛ ਨਹੀਂ ਕਹਿੰਦਾ ਬੰਦਾ। ਕਦੀ ਕਿਸਾਨ ਨੂੰ ਤੁਸੀਂ ਆਪਦੇ ਜਾਨਵਰਾਂ ਦੇ ਨਾਲ ਗੱਲਾਂ ਕਰਦੇ ਸੁਣਿਆ? ਜੇ ਨਹੀਂ ਸੁਣਿਆ ਤਾਂ ਅੱਜ ਸੁਣ ਲਓ। ਦੇਖੋ ਕਿਸਾਨ ਕਿਵੇਂ ਆਪਣੇ ਬਲਦਾਂ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦਾ। ਤੱਤਾ ਤੱਤਾ, ਪੈਰ ਪੈਰ, ਉੱਪਰ ਉੱਪਰ, ਹੇਠਾਂ ਹੇਠਾਂ, ਇਹ ਕਿਵੇਂ ਗੱਲਾਂ ਕਰਦਾ ਤੇ ਕਿਵੇਂ ਸਮਝਦੇ ਨੇ। ਦੇਖੋ ਸਾਰੀ ਸਟੋਰੀ। ਲੈਲਪੁਰ ਦਾ ਨਾਂ ਜੱਗੇ ਜੱਟ ਨਾਲ ਜੁੜਿਆ। ਜੱਗੇ ਮਾਰਿਆ ਲੈਲਪੁਰ ਡਾਕਾ। ਅੱਜ ਤੁਹਾਨੂੰ ਫਿਰ ਲੈਲਪੁਰ ਲੈ ਕੇ ਆਏ ਆ। ਲਹਿੰਦੇ ਪੰਜਾਬ ਦੇ ਲੈਲਪੁਰ ਦਾ ਇਹ ਪਿੰਡ ਆ ਚੀਚਾ। ਚੀਚਾ 254। ਚੀਚਾ ਪਿੰਡ ਫੈਸਲਾਬਾਦੋਂ ਤੁਰੀਏ ਤਾਂ ਉਕਾੜੇ ਤੇ ਸਮੁੰਦਰੀ ਨੂੰ ਜਿਹੜੀ ਸੜਕ ਜਾਂਦੀ ਆ ਉਹਦੇ ਬਿਲਕੁਲ ਉੱਪਰ ਆ। ਤਾਂ ਇਸ ਪਿੰਡ ਦੇ ਵਿੱਚ ਆਪਾਂ ਇਸ ਕਿਸਾਨ ਦੇ ਨਾਲ ਕਰਾਂਗੇ ਗੱਲਾਂ ਬਾਤਾਂ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਕਿਵੇਂ ਹੁੰਦੀ ਸੀ ਪੁਰਾਣੀ ਖੇਤੀ। ਨਾਲੇ ਕਣਕ ਬੀਜਾਂਗੇ ਤੇ ਫਿਰ ਮਾਰਾਂਗੇ ਸੁਹਾਗਾ। ਆਜੋ ਮੇਰੇ ਨਾਲ। ਸੁਣ ਕੁੱਕੜ ਦੀ ਬਾਂਗ ਨੂੰ ਜਾਗ ਪਏ ਕਿਰਸਾਨ, ਹੱਥੀਂ ਦੰਦਲ ਦਾਤੀਆਂ ਖੇਤਾਂ ਦੇ ਵੱਲ ਜਾਣ। ਚਿੜੀ ਚੂਕਦੀ ਟਹਿਣੀਏ ਨੈਣਾ ਵਿੱਚ ਖੁਮਾਰ, ਸਾਂ ਸਾਂ ਕਰਦੀ ਸਿਰਾਂ ਤੋਂ ਉੱਡ ਜਾਂਦੀ ਕੋਈ ਡਾਰ। ਅੱਜ ਦੇ ਤਕਨੀਕੀ ਯੁੱਗ ਦੇ ਵਿੱਚ ਕਿਸਾਨ ਟਰੈਕਟਰ ਲੈ ਕੇ ਸੈਂਕੜੇ ਏਕੜ ਪੈਲੀ ਵਾਹ ਕੇ ਸ਼ਾਮ ਨੂੰ ਘਰੇ ਆ ਜਾਂਦਾ ਹੈ। ਪਰ ਉਦੋਂ ਇੱਕ ਹੀ ਹਲ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਸਾਂ ਅੱਧਾ ਕਿੱਲਾ ਜ਼ਮੀਨ ਵਾਹੀ ਜਾਂਦੀ ਸੀ। ਆਜੋ ਦੇਖੋ ਤੁਸੀਂ ਕਿੰਨੇ ਪਿਆਰ ਦੇ ਨਾਲ ਕਿਸਾਨ ਬਲਦਾਂ ਨਾਲ ਗੱਲਾਂ ਕਰਦਾ। ਕਣਕ ਬੀਜਣ ਲਈ ਜ਼ਮੀਨ ਪਹਿਲਾਂ ਤਿਆਰ ਕੀਤੀ ਹੋਈ ਆ। ਤਾਂ ਡਰਿੱਲ ਦੇ ਨਾਲ 4 ਪੋਰੀਆਂ ਨੇ, 4 ਓਰਾਂ ਨੇ ਡਰਿੱਲ ਦੀਆਂ, ਉਹਦੇ ਨਾਲ ਕਣਕ ਬੀਜਦਾ ਪਿਆ ਵਾ। ਦੇਖੋ ਸਾਡੇ ਇਹ ਚੀਜ਼ਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ ਕਿਤੇ ਵੀ ਸਾਨੂੰ ਇਹ ਦੇਖਣ ਲਈ ਨਹੀਂ ਮਿਲਦਾ ਕਿ ਬਲਦਾਂ ਨਾਲ ਖੇਤੀ ਅੱਜ ਵੀ ਹੁੰਦੀ ਹੋਵੇ। ਤਾਂ ਡਰਿੱਲ ਤੋਂ ਬਾਅਦ ਕਣਕ ਕੇਰਨ ਤੋਂ ਬਾਅਦ ਸੁਹਾਗਾ ਫੇਰਿਆ ਜਾਊਗਾ। ਬਲਦਾਂ ਦੀ ਵਾਹੀ ਜਿਹੜੀ ਆ ਉਹ ਕਿੰਨੀ ਔਖੀ ਹੁੰਦੀ ਆ। ਜਿੱਥੇ ਪਸ਼ੂ ਔਖੇ ਹੁੰਦੇ ਉੱਥੇ ਨਾਲ ਕਿਸਾਨ ਨੂੰ ਵੀ ਜਿਹੜਾ ਹੈਗਾ ਪੂਰੀ ਮੁਸ਼ੱਕਤ ਕਰਨੀ ਪੈਂਦੀ ਆ। ਇਹ ਡਰਿੱਲ ਦੇ ਨਾਲ ਕਣਕ ਦੀ ਬਿਜਾਈ ਹੋ ਰਹੀ ਆ ਤੇ ਇਹ ਪਹਿਲਾਂ ਇਸੇ ਤਰੀਕੇ ਦੇ ਨਾਲ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ। ਤੇ ਜਿਹੜੇ ਕਿਸਾਨ ਆ ਉਹ ਸਵੇਰੇ ਤੜਕੇ ਉੱਠ ਕੇ ਕੁੱਕੜ ਦੀ ਬਾਂਗ ਦੇ ਨਾਲ ਕਿਸਾਨ ਉੱਠਦਾ ਸੀਗਾ ਤੇ ਆਪਣੇ ਖੇਤਾਂ 'ਚ ਜਾ ਕੇ ਵਾਹੀ ਕਰਦਾ ਸੀਗਾ। ਸੋ ਇਹ ਵੇਖੋ ਤੁਸੀਂ ਅੱਜ ਵੀ ਬੜੇ ਸਮਿਆਂ ਬਾਅਦ ਅੱਜ ਡਰਿੱਲ ਵੇਖਣ ਨੂੰ ਮਿਲੀ ਆ ਕਿ ਡਰਿੱਲ ਦੇ ਨਾਲ ਉਹ ਵੀ ਪਸ਼ੂਆਂ ਦੇ ਨਾਲ ਜਿਹੜੀ ਹੈਗੀ ਆ ਖੇਤੀ ਉਹ ਕਿਸਾਨ ਕਰ ਰਹੇ ਆ। ਕਿਸਾਨ ਆਪਣੇ ਪਸ਼ੂਆਂ ਦੇ ਨਾਲ ਜਿਹੜੀਆਂ ਗੱਲਾਂ ਕਰ ਰਿਹਾ, ਜਿਹੜਾ ਉਹਨਾਂ ਨੂੰ ਇਸ਼ਾਰੇ ਕਰ ਰਿਹਾ, ਇਹ ਰਮਜ਼ਾਂ ਜਿਹੜੀਆਂ ਕਿਸਾਨ ਦੀਆਂ ਸਿਰਫ ਉਹਦੇ ਪਸ਼ੂ ਸਮਝ ਸਕਦੇ ਆ। ਜਿਵੇਂ ਤੱਤਾ ਤੱਤਾ, ਪੈਰ ਪੈਰ, ਹੇਠਾਂ ਹੇਠਾਂ ਕਹੀ ਜਾਂਦਾ, ਕਦੀ ਕਹਿੰਦਾ ਉੱਪਰ ਚੱਲ, ਵੱਟ ਵਾਲੇ ਪਾਸੇ ਨਹੀਂ ਜਾਣਾ, ਵੱਟ ਤੋਂ ਥੱਲੇ ਕਿਵੇਂ ਰਹਿਣਾ, ਸਿੱਧਾ ਤੁਰਨਾ। ਠੀਕ ਹੈ ਜੀ। ਉੱਪਰਲੇ ਦੇ ਇਸ਼ਾਰੇ ਵੱਖਰੇ ਆ, ਹੇਠਲੇ ਬਲਦ ਯਾਨੀ ਖੱਬੇ ਪਾਸੇ ਵਾਲੇ ਦੇ ਵੱਖਰੇ ਆ, ਸੱਜੇ ਪਾਸੇ ਵਾਲੇ ਦੇ ਇਸ਼ਾਰੇ ਵੱਖਰੇ ਆ। ਜਦੋਂ ਉਹਨੂੰ ਇਸ਼ਾਰਾ ਕਰਦਾ ਤਾਂ ਉਹ ਬਲਦ ਆਪਦੇ ਵਾਲੇ ਪਾਸੇ ਖਿੱਚਦਾ। ਜਦੋਂ ਹੇਠਲੇ ਨੂੰ ਇਸ਼ਾਰਾ ਕਰਦਾ ਤਾਂ ਹੇਠਲਾ ਬਲਦ ਆਪਦੇ ਵਾਲੇ ਪਾਸੇ ਖਿੱਚਦਾ ਤੇ ਪਰਲਾ ਘੁੰਮ ਕੇ ਗੇੜਾ ਲੈ ਆਉਂਦਾ। ਪਰਲੇ ਬਲਦ ਨੂੰ ਉੱਪਰ ਵਾਲਾ, ਉੱਤੇ ਵਾਲਾ ਬਲਦ ਕਹਿੰਦੇ। ਜਿਹੜਾ ਤਗੜਾ ਬਲਦ ਹੁੰਦਾ ਜਾਂ ਸਿਆਣਾ ਬਲਦ ਹੁੰਦਾ ਉਹਨੂੰ ਉੱਤੇ ਵਾਲੇ ਪਾਸੇ ਲਾਉਂਦੇ ਆ, ਕਿਉਂਕਿ ਗੇੜਾ ਖੱਬੇ ਪਾਸੇ ਨੂੰ ਮੁੜਨਾ ਹੁੰਦਾ। ਇਸ ਕਰਕੇ ਸੱਜੇ ਪਾਸੇ ਜਿਹੜਾ ਬਲਦ ਲੱਗਦਾ ਉਹ ਤਗੜਾ ਬਲਦ ਜਿਹੜਾ ਹੁੰਦਾ ਜ਼ੋਰ 'ਚ ਉਹਨੂੰ ਲਾਉਂਦੇ ਆ। ਉਹਦਾ ਜ਼ੋਰ ਜ਼ਿਆਦਾ ਲੱਗਦਾ। ਜਦੋਂ ਉੱਤੋਂ ਦੀ ਘੁੰਮ ਕੇ ਆਉਂਦਾ ਉਹਨੂੰ ਘੇਰਾ ਵੀ ਜ਼ਿਆਦਾ ਪੈਂਦਾ, ਕਿਉਂਕਿ ਹੇਠਲੇ ਨੇ ਨਾਲ ਹੀ ਮੁੜ ਪੈਣਾ, ਉੱਪਰਲੇ ਨੇ ਉੱਪਰ ਦੀ ਘੁੰਮ ਕੇ ਉਹਨੂੰ ਘੇਰਾ ਵੀ ਜ਼ਿਆਦਾ ਪੈਣਾ। ਸੋ ਇਹ ਕਈ ਤਰ੍ਹਾਂ ਦੀਆਂ ਜਿਹੜੀਆਂ ਹੈਗੇ ਸੀ ਕੰਮਕਾਰ, ਜਾਂ ਕਈ ਤਰ੍ਹਾਂ ਦੇ ਇਹਨਾਂ ਨੂੰ ਪਸ਼ੂਆਂ ਨੂੰ ਬੁਲਾਉਣ ਦੇ, ਪਸ਼ੂਆਂ ਨੂੰ ਸਮਝਾਉਣ ਦੇ ਕਈ ਸ਼ਬਦ ਸੀ ਉਹਨਾਂ ਸਮੇਂ ਜੋ ਸਾਰੇ ਹੁਣ ਗਵਾਚ ਚੁੱਕੇ ਆ। ਇਹ ਵੀਡੀਓ ਜਿਹੜੀ ਆ ਇਹ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਅਤੇ ਉਹਦੇ ਨਾਲ ਨਾਲ ਬਜ਼ੁਰਗਾਂ ਨੂੰ ਵੀ ਦਿਖਾਇਓ। ਆਪਦਾ ਪੁਰਾਣਾ ਪੰਜਾਬ ਦੇਖ ਕੇ ਉਹ ਖੁਸ਼ ਹੋਣਗੇ ਤੇ ਅੱਗੇ ਵੀ ਨਾਲ ਤੁਸੀਂ ਦੇਖੀ ਜਾਓ। ਅਖੀਰ ਤੇ ਆਪਾਂ ਇਸ ਵੀਰ ਨਾਲ ਗੱਲ ਵੀ ਕਰਾਂਗੇ ਕਿ ਇਹ ਦਿਹਾੜੀ 'ਚ ਕਿੰਨੀ ਪੈਲੀ ਵਾਹ ਲੈਂਦਾ, ਤਾਂ ਕੀ ਇਹ ਕਿਰਾਇਆ ਵੀ ਕਰਦਾ, ਜੇ ਕਿਰਾਇਆ ਕਰਦਾ ਤੇ ਉਹ ਕਿੰਨਾ ਆ, ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਬਸ ਤੁਸੀਂ ਮੇਰੇ ਨਾਲ ਜੁੜੇ ਰਹੋ ਅਖੀਰ ਤੱਕ। ਆਜੋ। ਜਿਵੇਂ ਹੁਣ ਦੇ ਤਕਨੀਕੀ ਯੁੱਗ ਦੇ ਵਿੱਚ ਡਰਿੱਲ ਨੂੰ ਉੱਚਾ ਨੀਵਾਂ ਕੀਤਾ ਜਾਂਦਾ ਹੈ, ਉਵੇਂ ਇਹ ਜਿਹੜੀਆਂ ਡਰਿੱਲਾਂ ਹੈ ਇਹਨਾਂ ਨੂੰ ਵੀ ਉੱਚਾ ਨੀਵਾਂ ਕਰਨ ਦੀ ਤਕਨੀਕ ਸੀ। ਕਿੰਨਾ ਕੁ ਫਾਲਾ ਤੁਸੀਂ ਥੱਲੇ, ਕਿੰਨੀ ਡੂੰਘੀ ਕਣਕ ਕੇਰਨੀ ਆ, ਕਿੰਨੀ ਉੱਚੀ ਰੱਖਣੀ ਆ। ਜ਼ਮੀਨ ਜ਼ਿਆਦਾ ਗਿੱਲੀ ਹੈ ਤਾਂ ਉੱਚੀ ਰੱਖਣੀ ਆ, ਜੇ ਜਵੱਤਰ ਘੱਟ ਆ ਤਾਂ ਡੂੰਘਾ ਫਾਲਾ ਜਾਣਾ ਚਾਹੀਦਾ। ਇਹਦੀ ਸੈਟਿੰਗ ਜਿਹੜੀ ਆ ਉਹ ਵੀ ਦਿੱਤੀ ਹੋਈ ਸੀ। ਲਓ ਜੀ, ਕਿਸਾਨ ਨੇ ਡਰਿੱਲ ਲਈ ਜੇ ਖੋਲ ਤੇ ਡਰਿੱਲ ਬੰਦ ਕਰਕੇ ਹੁਣ ਇਹਨੇ ਰੇੜੇ ਤੇ ਲੱਦ ਲੈਣੀ ਆ। ਤੇ ਉਧਰੋਂ ਜਿਹੜਾ ਹੈਗਾ ਮਸਜਿਦ ਦੇ ਵਿੱਚੋਂ ਨਮਾਜ਼ ਪੜ੍ਹਨ ਦੀ ਆਵਾਜ਼ ਵੀ ਤੁਹਾਨੂੰ ਮੱਠੀ ਮੱਠੀ ਸੁਣਾਈ ਦਿੰਦੀ ਹੋਵੇਗੀ। ਕਿੰਨਾ ਸੋਹਣਾ ਦ੍ਰਿਸ਼ ਆ ਪੰਜਾਬ ਦਾ। ਕਿਤੇ ਗੁਰਦੁਆਰਿਆਂ 'ਚੋਂ ਸਾਡੇ ਪਾਠੀ ਸਾਹਿਬਾਨ ਬੋਲਦੇ ਨੇ, ਕਿਤੇ ਮੰਦਰਾਂ ਦੀ ਆਵਾਜ਼ ਆਉਂਦੀ ਆ, ਕਿਤੇ ਮਸਜਿਦਾਂ ਦੇ ਵਿੱਚੋਂ ਮੌਲਵੀ ਸਾਹਿਬ ਜਿਹੜਾ ਉਹ ਬੋਲ ਰਹੇ ਹੁੰਦੇ ਨੇ।
ਤਾਂ ਇਹ ਇਹਨੇ ਹੁਣ ਰੇੜੇ ਤੇ ਲੱਦ ਲੈਣਾ ਤੇ ਫਿਰ ਪਾ ਲੈਣਾ ਸੁਹਾਗਾ। ਡਰਿਲ ਦੇ ਅਗਲੇ ਬੰਨੇ ਜਿਹੜੀ ਆ ਲੱਕੜ ਇਹਨੇ ਫੜੀ ਹੋਈ ਆ, ਇਹਨੂੰ ਬੇਲ ਕਹਿੰਦੇ ਆ। ਤੇ ਇਵੇਂ ਹਲ ਦਾ ਫਾਲਾ ਹੁੰਦਾ ਪਿੱਛੇ, ਤੇ ਉਹਦੀ ਬੇਲ ਜਿਹੜੀ ਆ ਉਹ ਅੱਗੇ ਪੰਜਾਲੀ ਦੇ ਵਿੱਚ ਫਸਾ ਕੇ ਤੇ ਉਹਨੂੰ ਬੰਨ੍ਹ ਦਿੱਤਾ ਜਾਂਦਾ ਰੱਸਿਆਂ ਦੇ ਨਾਲ। ਲਓ ਜੀ, ਇਹ ਸੁਹਾਗਾ ਹੈ, ਛੋਟਾ ਸੁਹਾਗਾ ਜਿਹੜਾ ਹੈਗਾ ਉਹ ਬਲਦਾਂ ਦੇ ਪਿੱਛੇ ਪਾ ਕੇ ਕਿਸਾਨ ਜਿਹੜੇ ਆ ਉਹ ਸੁਹਾਗਾ ਫਿਰਦੇ ਹੁੰਦੇ ਸੀ। ਇਹ ਪੰਜਾਲੀ ਬਲਦਾਂ ਨੂੰ ਪਾਈ ਹੋਈ ਆ, ਮੈਂ ਅਗਲੇ ਸਿਰੇ ਤੋਂ ਵੀ ਦਿਖਾਵਾਂਗਾ। ਤੇ ਇਹ ਹੁਣ ਰੱਸੇ ਪਾ ਕੇ 2 ਕੰਨੀਆਂ ਤੇ ਸੁਹਾਗੇ ਤੇ ਆਹ ਦੇਖੋ ਇੰਜ ਰੱਸੇ ਪਾ ਕੇ ਇਹਨੂੰ ਬੰਨ੍ਹ ਦਿੱਤਾ ਜਾਂਦਾ ਸੀਗਾ। ਇਹ ਵਲ ਜਾਨੀ ਬਰਾਬਰ ਕਰਨ ਵਾਸਤੇ ਵਲ ਦਿੰਦੇ ਸੀ ਵੀ ਦੋਵੇਂ ਰੱਸੇ ਜਿਹੜੇ ਉਹ ਪ੍ਰੋਪਰ ਬਰਾਬਰ ਹੋ ਜਾਣ, ਤਾਂ ਕਿ ਵੱਧ ਘਾਟ ਜਿਹੜੀ ਹੈ ਨਾ ਉਹ ਨਾ ਹੋਵੇ। ਤਾਂ ਇਹ ਰੱਸੇ ਬਰਾਬਰ ਕਰਕੇ ਤੇ ਇਹ ਹੁਣ ਫੇਰ ਦੇਗਾ ਸੁਹਾਗਾ ਜਿਹੜੇ ਥਾਂ ਦੇ ਵਿੱਚ ਇਹਨੇ ਕਣਕ ਕੇਰੀ ਸੀ। ਤੇ ਆਜੋ ਤੁਸੀਂ ਅੱਗੇ ਦੇਖੋ, ਅੱਗੇ ਇਸ ਕਿਸਾਨ ਨਾਲ ਗੱਲ ਵੀ ਕਰਾਵਾਂਗੇ ਤੇ ਪੁੱਛਾਂਗੇ ਇਹਨੂੰ ਕਿ ਇੱਕ ਦਿਨ ਵਿੱਚ ਇਹਦੇ ਬਲਦ ਕਿੰਨੀ ਥਾਂ ਵਾਹ ਦਿੰਦੇ ਨੇ ਤੇ ਬਲਦਾਂ ਨੂੰ ਖਵਾਉਂਦਾ ਕੀ ਆ। ਉਹ ਸਾਰੀਆਂ ਗੱਲਾਂ ਅਖੀਰ ਤੇ ਹੋਣਗੀਆਂ। ਨਾਲ ਨਾਲ ਜੁੜੇ ਰਿਹਾ ਕਰੋ ਤੇ ਸ਼ੇਅਰ ਕਰਦੇ ਰਿਹਾ ਕਰੋ ਮਿੱਤਰੋ। ਕਿੰਨੀਆਂ ਸੋਹਣੀਆਂ ਚੀਜ਼ਾਂ ਉਸ ਪੁਰਾਤਨ ਪੰਜਾਬ ਦੀਆਂ, ਉਹਨਾਂ ਬਜ਼ੁਰਗਾਂ ਦੀਆਂ ਗੱਲਾਂ ਤੁਹਾਡੇ ਨਾਲ ਮੈਂ ਕਰਵਾਉਣਾ ਵਾ। ਅਖਾਰ ਹੋ ਗਈ ਕਰਮਾਂ ਵਾਲਿਆ। ਕਿਸਾਨ ਹੁਣ ਜਿਹੜੀ ਕਣਕ ਬੀਜੀ ਸੀ ਉਹਦੇ ਉੱਤੇ ਸੁਹਾਗਾ ਮਾਰ ਰਿਹਾ ਤੇ ਉਹਦੇ ਨਾਲ ਜਿਹੜੀ ਆ ਬਲਦਾਂ ਦੀ ਤੈਨੂੰ ਅੱਲਾ ਦਾ ਬੋਲੀ ਆ ਜਿਹਦੇ ਨਾਲ ਇਹਨਾਂ ਨੂੰ ਅੱਗੇ ਪਿੱਛੇ ਕਰਦੇ ਆ, ਉਹ ਨਾਲ ਨਾਲ ਉਹ ਬੋਲੀ ਵੀ ਬੋਲਦੇ ਆ। ਤਖਤ ਬਣੇ ਤਹਾਂ ਬਣੇ ਤੈਨੂੰ ਅੱਲਾ ਦਾ ਆਸਰਾ ਤਹਾਂ। ਦੇਖੋ ਕਿਵੇਂ ਕਿਸਾਨ ਦੀ ਬੋਲੀ ਜਿਹੜੀ ਆ ਉਹ ਪਸ਼ੂ ਸਮਝ ਜਾਂਦੇ ਆ। ਹਟ ਰੇ ਹਟ ਪੁੱਤ ਹਟ। ਜਿਵੇਂ ਕਹਿੰਦੇ ਨਾ ਜਰੋ ਰਿਹਾ ਪੰਜਾਬ ਧਾਹਾਂ ਮਾਰ ਬੇਲੀਆ, ਮੁੱਕ ਗਈ ਤਰਿੰਜਣਾ ਚੋਂ ਚਰਖੇ ਦੀ ਘੂਕ, ਉਵੇਂ ਮੁੱਕੀ ਜਾਂਦਾ ਦਿਲਾਂ ਚੋਂ ਪਿਆਰ ਵੇਲੀਆ। ਸਾਈਡ ਤੇ ਹੋ ਜਾ, ਸਾਈਡ ਤੇ। ਪਸ਼ੂਆਂ ਦੇ ਨਾਲ ਜਿਹੜੀ ਵਾਹੀ ਆ ਹਟ ਹਟ ਉਰੇ ਪੁੱਤ ਕਿੰਨੀ ਔਖੀ ਹੁੰਦੀ ਸੀ। ਕਿਸ ਤਰੀਕੇ ਦੇ ਨਾਲ ਕਿਸਾਨ ਸਵੇਰੇ ਉੱਠ ਕੇ ਜਾ ਕੇ ਬਲਦਾਂ ਨਾਲ ਉਰੇ ਰੱਖ, ਤੈਨੂੰ ਖੈਰ ਹੋ ਗਈ ਸੋਹਣੇ ਲਾਲ ਨੂੰ ਸੀ। ਉਸ ਤੋਂ ਬਾਅਦ ਪਾਣੀ ਦੇ ਕੋਈ ਪ੍ਰਬੰਧ ਨਹੀਂ ਸੀ ਹੁੰਦੇ, ਜਾਂ ਬਰਸਾਤਾਂ ਤੇ ਆਸਰਾ ਹੁੰਦਾ ਸੀ ਤੇ ਜਾਂ ਖੂਹਾਂ ਦਾ ਆਸਰਾ ਕਿਸਾਨੀ ਨੂੰ ਹੁੰਦਾ ਸੀਗਾ। ਅੱਜ ਕੱਲ ਮੋਟਰਾਂ ਵੀ ਆ ਗਈਆਂ, ਟਰੈਕਟਰ ਵੀ ਆ ਗਏ, ਕਿਸਾਨੀ ਸੌਖੀ ਹੋ ਗਈ ਆ। ਇਹ ਪੁਰਾਣੀ ਕਿਸਾਨੀ ਦਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੁਰਾਣੇ ਕਿਸਾਨ ਜਿਹੜੇ ਆ ਉਹ ਕਿੰਨੀ ਮਿਹਨਤ ਕਰਦੇ ਹੁੰਦੇ ਸੀਗੇ ਤੇ ਕਿੰਨੀ ਮਿਹਨਤ ਕਰਨ ਤੋਂ ਬਾਅਦ ਰੋਟੀ ਉਹਨਾਂ ਦੇ ਬੱਚਿਆਂ ਨੂੰ ਨਸੀਬ ਹੁੰਦੀ ਸੀ। ਆ ਰੱਖ ਲਾ, ਤੈਨੂੰ ਅੱਲਾ ਦਾ ਆਸਰਾ ਤਹਾਂ। ਤੱਤਾ ਬਣੇ। ਸੋ ਇਹ ਆ ਉਹ ਪੁਰਾਣੀ ਖੇਤੀ ਕਰਨ ਦੇ ਤਰੀਕੇ ਜਿਹੜੇ ਤੁਹਾਨੂੰ ਅਸੀਂ ਦਿਖਾਏ ਆ। ਮੈਨੂੰ ਲੱਗਦਾ ਕਿ ਸਾਡਾ ਤੁਹਾਨੂੰ ਬਹੁਤ ਚੰਗਾ ਲੱਗਾ ਹੋਊਗਾ ਤੇ ਤੁਸੀਂ ਇਸ ਨੂੰ ਪੂਰਾ ਇੰਜੋਏ ਕੀਤਾ ਹੋਊਗਾ ਤੇ ਬੱਚਿਆਂ ਨੂੰ ਵੀ ਪਤਾ ਲੱਗਾ ਹੋਊਗਾ ਕਿ ਕਿਸਾਨ ਜਿਹੜੇ ਆ ਉਹ ਕਿਸ ਤਰੀਕੇ ਦੇ ਨਾਲ ਪੁਰਾਣੇ ਸਮਿਆਂ ਦੇ ਵਿੱਚ ਖੇਤੀ ਕਰਦੇ ਸੀ, ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ, ਤੇ ਕਿਵੇਂ ਉਹ ਕਣਕਾਂ ਬੀਜਦੇ ਸੀਗੇ। ਉਹ ਤੈਨੂੰ ਕਰਮਾਂ ਵਾਲਿਆ ਖੈਰ ਹੋ ਗਈ ਉਰੇ। ਕੱਲੀ ਕਣਕ ਹੀ ਨਹੀਂ, ਜਦੋਂ ਕਿਤੇ ਝੋਨੇ ਦੀ ਫਸਲ ਜਦੋਂ ਬੀਜੀ ਜਾਂਦੀ ਸੀ ਉਦੋਂ ਜਿਹੜਾ ਰਫੱਡ ਮਾਰੀਦਾ ਸੀ, ਕੱਦੂ ਕਰੀਦਾ ਸੀ, ਉਹ ਵੀ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਹੀ ਕਿਸਾਨ ਸੁਹਾਗਾ ਉਹਦੇ ਚ ਮਾਰਦੇ ਸੀ, ਹਲ ਮਾਰਦੇ ਸੀਗੇ। ਤੇ ਅੱਜ ਕਣਕ ਦੀ ਬਿਜਾਈ ਆ, ਸੋ ਤੁਸੀਂ ਦੇਖਿਆ ਕਰਮਾਂ ਵਾਲਿਆ ਤਹਾਂ ਉਹਨੇ ਆਪਣਾ ਸੁਹਾਗਾ ਜਿਹੜਾ ਉਹ ਫਾਈਨਲ ਕਰ ਲਿਆ। ਆ ਜਾ ਉਰੇ। ਕਿੰਨੇ ਸਬਰ ਦੇ ਨਾਲ ਦੇਖੋ ਤੁਸੀਂ ਪਸ਼ੂ ਜਿਹੜੇ ਆ ਉਹਨਾਂ ਨੂੰ ਪਤਾ ਹੈ ਕਿ ਸਾਰਾ ਕੰਮ ਮੁਕਾ ਕੇ ਹੀ ਸਾਨੂੰ ਜਿਹੜਾ ਹੈਗਾ ਵੇਲ ਮਿਲਣੀ ਆ, ਛੁੱਟੀ ਮਿਲਣੀ ਆ। ਤਾਂ ਇਹ ਕਿਸਾਨ ਜਿਹੜੇ ਆ ਇੱਕ ਵੱਖਰੀ ਕਿਸਮ ਦੀ ਖੁਰਾਕ ਵੀ ਇਹਨਾਂ ਨੂੰ ਦਿੰਦੇ ਆ। ਜਿਵੇਂ ਜਿਵੇਂ ਮੌਸਮ ਬਦਲਦਾ ਉਵੇਂ ਉਵੇਂ ਇਹਨਾਂ ਬਲਦਾਂ ਨੂੰ ਤੇਲ ਜਾਂ ਹੋਰ ਵੱਖਰੀਆਂ ਵੱਖਰੀਆਂ ਕੌੜੀਆਂ ਕਸੈਲੀਆਂ ਚੀਜ਼ਾਂ ਵੀ ਦਿੰਦੇ ਆ ਤਾਂ ਕਿ ਇਹਨਾਂ 'ਚ ਤਾਕਤ ਬਣੀ ਰਵੇ। ਹੁਣ ਕਰਦੇ ਕਿਸਾਨ ਨਾਲ ਗੱਲ ਤੇ ਆ ਜਾਓ, ਸੁਣੋ ਤੁਸੀਂ ਕਿਸਾਨ ਕੀ ਕਹਿੰਦਾ, ਕਿੰਨੀ ਇਹਨਾਂ ਤੋਂ ਆਮਦਨ ਆ ਤੇ ਕਿੰਨੀ ਪੈਲੀ ਵਾਹੁੰਦਾ। ਆ ਜਾਓ ਸੁਣੋ। 45। ਅੱਛਾ, ਤੇ ਇਹਦੇ ਸਾਈਡਾਂ ਤੇ ਕਿੱਲੀਆਂ ਹੀ ਠੋਕੀਆਂ ਉਹਨਾਂ ਨੂੰ ਅਰਲੀਆਂ ਅਰਲੀ ਕਹਿੰਦੇ ਜੀ। ਹਾਂਜੀ। ਅੱਛਾ ਅੱਛਾ, ਚਲੋ ਲਾ ਬਸ ਖੋਲ ਲਓ ਤੁਸੀਂ। ਅੱਲਾ ਵਾਰਸ। ਤੇ ਸਾਰੇ ਦਿਨ ਚ ਕਿਸਾਨ ਜੇ ਹਲ ਵਾਵੇ ਤੇ ਕਿੰਨੀ ਪੈਲੀ ਵਾਹ ਲੈਂਦਾ? ਆ ਡਰਿਲ ਦਾ ਕਿ ਜਾਂ ਆਪਣਾ ਇਕੱਲਾ ਹਲ ਹਲ ਕਿੱਲਾ ਬਾਲ ਲੈਂਦਾ ਬੰਦਾ। 1 ਕਿੱਲਾ ਵਗ ਜਾਂਦਾ? ਹਾਂਜੀ, ਕਿੱਲਾ ਬਾਹ ਕੇ ਸੁਹਾਗ ਲੈਂਦਾ। ਤੇ ਪਸ਼ੂ ਥੱਕਦੇ ਨਹੀਂ ਜੀ? ਥੱਕਦੇ ਇਹਨਾਂ ਨੂੰ ਗੁਜਾਬ ਵੀ ਪੂਰੀ ਦੇਣੀ ਪੈਂਦੀ ਹੈ ਨਾ। ਅੱਛਾ ਜੀ। ਹਾਂਜੀ। ਤੇ ਖੁਰਾਕ ਦੂਜੇ ਪਸ਼ੂਆਂ ਨੂੰ ਵੱਖਰੀ ਦਿੰਦੇ ਹੋ? ਹਾਂਜੀ, ਇਹਨਾਂ ਨੂੰ ਇਹ ਆਪਣਾ ਘੇ ਦੇਈਦਾ, ਵਿੱਚ ਹਾਲੋਂ ਪਾ ਕੇ ਤੇ ਕਾੜ ਕੇ ਗੁੜ ਪਾ ਕੇ ਦੇਈਦਾ। ਅੱਛਾ। ਹਾਂਜੀ। ਇਹ ਦੂਜੇ ਪਸ਼ੂਆਂ ਨੂੰ ਵੱਖਰਾ ਦਿੰਦੇ ਹੋ ਰਸਮ? ਹਾਂ, ਜੋ ਉਹਨਾਂ ਨੂੰ ਦੂਸਰਾ ਉਹਦੀ ਮੰਮਣੀ ਹੁੰਦੀ ਆ ਜਾਂ ਆਪਣਾ ਖਾਲ ਬੰਡਾ ਜੇ ਉਹ। ਤੇ ਤੁਸੀਂ ਇਹਨਾਂ ਨਾਲ ਕਿੰਨੀ ਥਾਂ ਵਾਹੁੰਦੇ ਹੋ ਹਰ ਸਾਲ? ਹਰ ਸਾਲ ਤਾਂ ਮਾਸ਼ਾਅੱਲਾ ਇਹਨਾਂ ਦਾ ਅਸੀਂ ਤਾਂ ਕਿੱਲਿਆਂ ਦੇ ਕਿੱਲੇ ਘੇਰ ਲਈ ਦੇ ਕਣਕ ਦੇ। ਅੱਛਾ ਜੀ। ਅੱਜ ਵੀ 6-7 ਕਨਾਲਾਂ ਥਾਂ ਘੇਰਿਆ।
ਉਹਦਾ ਕਿੱਲਾ ਵੀ ਘੇਰ ਲਈਦਾ, 2 ਕਿੱਲੇ ਵੀ ਕੱਢ ਲਈਦੇ ਇੱਕ ਜਗ੍ਹਾ ਹੋਵੇ ਤਾਂ। ਅੱਛਾ, ਕਿਰਾਏ ਤੇ ਕਰਦੇ ਹੋ ਕਿ ਆਪਦੀ ਵਾਹੁੰਦੇ ਹੋ? ਆਪਣੀ ਵੀ ਵਾਹੁੰਦੇ ਆ ਤੇ ਕਿਰਾਏ ਤੇ ਵੀ ਕਰਦੇ ਆ। ਕਿਰਾਇਆ ਕੀ ਰੇਟ ਲੈਂਦੇ ਹੋ ਕਿੱਲਾ ਜੇ ਵਾਹੁੰਦੇ ਹੋ ਤਾਂ ਬੀਜਦੇ ਹੋ ਤਾਂ? ਕਿੱਲੇ ਦੀ 1000 ਰੁਪਇਆ, ਆਪਣਾ ਵਿਗੇ ਦੀ 1000 ਰੁਪਇਆ ਚੱਲਦੀ ਹੈ, ਟਰੈਕਟਰ ਵਾਲੀ ਵਾਈ ਆ। ਵਾਹੀ ਹਾਂਜੀ। ਤੇ ਬਜਾਈ? ਬਜਾਈ ਜਿਹੜੀ ਇਹਦੀ ਹੈਗੀ ਆ ਆਪਣਾ 3000 ਰੁਪਇਆ। 3000? 3000 ਕਿੱਲੇ ਦਾ। ਅੱਛਾ ਅੱਛਾ ਬਮਾਏ ਸੁਹਾਗਾ ਵਿੱਚ ਹੀ। ਅੱਛਾ, ਨਾਲ ਕਿਰਾਇਆ ਵੀ ਕਰ ਲੈਂਦੇ ਹੋ? ਨਾਲ ਕਿਰਾਏ ਦਾ ਆ ਵੀ ਕਿਰਾਏ ਦਾ ਕੀਤਾ। ਅੱਛਾ, ਇਹ ਵੀ ਕਿਰਾਏ ਦਾ ਸੀ? ਇਹ ਵੀ ਕਿਰਾਏ ਦਾ ਕੀਤਾ। ਚਲੋ ਠੀਕ ਹੈ ਜੀ, ਥੈਂਕ ਯੂ। ਆਪਣੀ ਜਾਤੀ ਜ਼ਮੀਨ ਕੋਈ ਨਹੀਂ ਹੈਗੀ। ਅੱਛਾ ਅੱਛਾ, ਮਿਹਨਤ ਆਪਣੀ ਕਰਦੇ ਪਏ। ਮਿਹਨਤ ਕਰਦੇ ਹੋ ਤੁਸੀਂ? ਮਿਹਨਤ ਕਰਦੇ। ਚਲੋ ਵਧੀਆ। ਟਰੈਕਟਰ ਆ ਗਏ ਤੇ ਟਰੈਕਟਰਾਂ ਨਾਲ ਤੁਹਾਨੂੰ ਫਰਕ ਨਹੀਂ ਪਿਆ? ਫਿਰ ਟਰੈਕਟਰ ਆਪਦਾ ਕੰਮ ਕਰਨ ਲੱਗ ਗਏ ਤੇ ਇਹਨਾਂ ਨੂੰ ਕੰਮ ਘੱਟ ਨਹੀਂ ਗਿਆ ਇਹਨਾਂ ਦਾ? ਇਹਨਾਂ ਦਾ ਕੰਮ ਬਹੁਤ ਆ ਜੇ ਕਰਨਾ ਹੋਵੇ ਤਾਂ। ਅੱਛਾ। ਮੁੱਕਦਾ ਹੀ ਨਹੀਂ। ਲੋਕੀ ਇੱਥੇ ਜਿਹੜਾ ਪੈਸੇ ਤੋਂ ਥੋੜੇ ਜਿਹੇ ਨਾ ਫਿਰ ਜਿਹੜੇ ਉਨੇ ਲਵਾਉਂਦੇ ਜਿੰਨੇ ਮਾਂ ਜਿਹੜੇ ਡਰੇਲ ਦੇ ਹੁੰਦੇ ਆ। ਅੱਛਾ ਜੀ। ਉਹ ਇਸ ਕਰਕੇ ਥੋੜਾ ਜਿਹਾ ਕੰਮ ਘਟਾਇਆ ਹੈ। ਜਿਹੜਾ ਪੈਸੇ ਦੇਵੇ ਨਗਦ ਉਹਦਾ ਕਰ ਦਈਦਾ। ਉਹ ਕੁਛ ਨਹੀਂ ਚੱਲਦਾ ਬੰਦਾ। ਕਦੀ ਕਿਸਾਨ ਨੂੰ ਤੁਸੀਂ ਆਪਦੇ ਜਾਨਵਰਾਂ ਦੇ ਨਾਲ ਗੱਲਾਂ ਕਰਦੇ ਸੁਣਿਆ? ਜੇ ਨਹੀਂ ਸੁਣਿਆ ਤਾਂ ਅੱਜ ਸੁਣ ਲਓ। ਦੇਖੋ ਕਿਸਾਨ ਕਿਵੇਂ ਆਪਣੇ ਬਲਦਾਂ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦਾ। ਤੱਤਾ ਤੱਤਾ, ਪੈਰ ਪੈਰ, ਉੱਪਰ ਉੱਪਰ, ਹੇਠਾਂ ਹੇਠਾਂ, ਇਹ ਕਿਵੇਂ ਗੱਲਾਂ ਕਰਦਾ ਤੇ ਕਿਵੇਂ ਸਮਝਦੇ ਨੇ, ਦੇਖੋ ਸਾਰੀ ਸਟੋਰੀ। ਲੈਲਪੁਰ ਦਾ ਨਾਂ ਜੱਗੇ ਜੱਟ ਨਾਲ ਜੁੜਿਆ। ਜੱਗੇ ਮਾਰਿਆ ਲੈਲਪੁਰ ਡਾਕਾ। ਅੱਜ ਤੁਹਾਨੂੰ ਫਿਰ ਲੈਲਪੁਰ ਲੈ ਕੇ ਆਏ ਆ। ਲਹਿੰਦੇ ਪੰਜਾਬ ਦੇ ਲੈਲਪੁਰ ਦਾ ਇਹ ਪਿੰਡ ਆ ਚੀਚਾ। ਚੀਚਾ 254। ਚੀਚਾ ਪਿੰਡ ਫੈਸਲਾਬਾਦੋਂ ਤੁਰੀਏ ਤਾਂ ਉਕਾੜੇ ਤੇ ਸਮੁੰਦਰੀ ਨੂੰ ਜਿਹੜੀ ਸੜਕ ਜਾਂਦੀ ਆ ਉਹਦੇ ਬਿਲਕੁਲ ਉੱਪਰ ਆ। ਤਾਂ ਇਸ ਪਿੰਡ ਦੇ ਵਿੱਚ ਆਪਾਂ ਇਸ ਕਿਸਾਨ ਦੇ ਨਾਲ ਕਰਾਂਗੇ ਗੱਲਾਂ ਬਾਤਾਂ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਕਿਵੇਂ ਹੁੰਦੀ ਸੀ ਪੁਰਾਣੀ ਖੇਤੀ। ਨਾਲੇ ਕਣਕ ਬੀਜਾਂਗੇ ਤੇ ਫਿਰ ਮਾਰਾਂਗੇ ਸੁਹਾਗਾ। ਆਜੋ ਮੇਰੇ ਨਾਲ। ਸੁਣ ਕੁੱਕੜ ਦੀ ਬਾਂਗ ਨੂੰ ਜਾਗ ਪਏ ਕਿਸਾਨ, ਹੱਥੀਂ ਦੰਦਲ ਦਾਤੀਆਂ ਖੇਤਾਂ ਦੇ ਵੱਲ ਜਾਣ। ਚਿੜੀ ਚੂਕਦੀ ਟਹਿਣੀਏ ਨੈਣਾ ਵਿੱਚ ਖੁਮਾਰ, ਸਾਂ ਸਾਂ ਕਰਦੀ ਸਿਰਾਂ ਤੋਂ ਉੱਡ ਜਾਂਦੀ ਕੋਈ ਡਾਰ। ਅੱਜ ਦੇ ਤਕਨੀਕੀ ਯੁੱਗ ਦੇ ਵਿੱਚ ਕਿਸਾਨ ਟਰੈਕਟਰ ਲੈ ਕੇ ਸੈਂਕੜੇ ਏਕੜ ਪੈਲੀ ਵਾਹ ਕੇ ਸ਼ਾਮ ਨੂੰ ਘਰੇ ਆ ਜਾਂਦਾ ਹੈ। ਪਰ ਉਦੋਂ ਇੱਕ ਹੀ ਹਲ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਸਾਂ ਅੱਧਾ ਕਿੱਲਾ ਜ਼ਮੀਨ ਵਾਹੀ ਜਾਂਦੀ ਸੀ। ਆਜੋ ਦੇਖੋ ਤੁਸੀਂ ਕਿੰਨੇ ਪਿਆਰ ਦੇ ਨਾਲ ਕਿਸਾਨ ਬਲਦਾਂ ਨਾਲ ਗੱਲਾਂ ਕਰਦਾ ਹੈ। ਕਣਕ ਬੀਜਣ ਲਈ ਜ਼ਮੀਨ ਪਹਿਲਾਂ ਤਿਆਰ ਕੀਤੀ ਹੋਈ ਆ। ਤਾਂ ਡਰਿੱਲ ਦੇ ਨਾਲ 4 ਪੋਰੀਆਂ ਨੇ, 4 ਔਰਾਂ ਨੇ ਡਰਿੱਲ ਦੀਆਂ, ਉਹਦੇ ਨਾਲ ਕਣਕ ਬੀਜਦਾ ਪਿਆ ਵਾ। ਦੇਖੋ ਸਾਡੇ ਇਹ ਚੀਜ਼ਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ ਕਿਤੇ ਵੀ ਸਾਨੂੰ ਇਹ ਦੇਖਣ ਲਈ ਨਹੀਂ ਮਿਲਦਾ ਕਿ ਬਲਦਾਂ ਨਾਲ ਖੇਤੀ ਅੱਜ ਵੀ ਹੁੰਦੀ ਹੋਵੇ। ਤਾਂ ਡਰਿੱਲ ਤੋਂ ਬਾਅਦ ਕਣਕ ਕੇਰਨ ਤੋਂ ਬਾਅਦ ਸੁਹਾਗਾ ਫੇਰਿਆ ਜਾਊਗਾ। ਬਲਦਾਂ ਦੀ ਵਾਹੀ ਜਿਹੜੀ ਆ ਉਹ ਕਿੰਨੀ ਔਖੀ ਹੁੰਦੀ ਆ। ਜਿੱਥੇ ਪਸ਼ੂ ਔਖੇ ਹੁੰਦੇ ਉੱਥੇ ਨਾਲ ਕਿਸਾਨ ਨੂੰ ਵੀ ਜਿਹੜਾ ਹੈਗਾ ਪੂਰੀ ਮੁਸ਼ੱਕਤ ਕਰਨੀ ਪੈਂਦੀ ਆ। ਇਹ ਡਰਿੱਲ ਦੇ ਨਾਲ ਕਣਕ ਦੀ ਬਿਜਾਈ ਹੋ ਰਹੀ ਆ ਤੇ ਇਹ ਪਹਿਲਾਂ ਇਸੇ ਤਰੀਕੇ ਦੇ ਨਾਲ ਬਲਦਾਂ ਦੇ ਨਾਲ ਝੋਟਿਆਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ। ਤੇ ਜਿਹੜੇ ਕਿਸਾਨ ਆ ਉਹ ਸਵੇਰੇ ਤੜਕੇ ਉੱਠ ਕੇ ਕੁੱਕੜ ਦੀ ਬਾਂਗ ਦੇ ਨਾਲ ਕਿਸਾਨ ਉੱਠਦਾ ਸੀਗਾ ਤੇ ਆਪਣੇ ਖੇਤਾਂ 'ਚ ਜਾ ਕੇ ਵਾਹੀ ਕਰਦਾ ਸੀਗਾ। ਸੋ ਇਹ ਵੇਖੋ ਤੁਸੀਂ ਅੱਜ ਵੀ ਬੜੇ ਸਮਿਆਂ ਬਾਅਦ ਅੱਜ ਡਰਿੱਲ ਵੇਖਣ ਨੂੰ ਮਿਲੀ ਹੈ ਕਿ ਡਰਿੱਲ ਦੇ ਨਾਲ ਉਹ ਵੀ ਪਸ਼ੂਆਂ ਦੇ ਨਾਲ ਜਿਹੜੀ ਹੈਗੀ ਆ ਖੇਤੀ ਉਹ ਕਿਸਾਨ ਕਰ ਰਹੇ ਆ। ਕਿਸਾਨ ਆਪਣੇ ਪਸ਼ੂਆਂ ਦੇ ਨਾਲ ਜਿਹੜੀਆਂ ਗੱਲਾਂ ਕਰ ਰਿਹਾ, ਜਿਹੜਾ ਉਹਨਾਂ ਨੂੰ ਇਸ਼ਾਰੇ ਕਰ ਰਿਹਾ, ਇਹ ਰਮਜ਼ਾਂ ਜਿਹੜੀਆਂ ਕਿਸਾਨ ਦੀਆਂ ਸਿਰਫ ਉਹਦੇ ਪਸ਼ੂ ਸਮਝ ਸਕਦੇ ਆ। ਜਿਵੇਂ ਤੱਤਾ ਤੱਤਾ, ਪੈਰ ਪੈਰ, ਹੇਠਾਂ ਹੇਠਾਂ ਕਹੀ ਜਾਂਦਾ, ਕਦੀ ਕਹਿੰਦਾ ਉੱਪਰ ਚੱਲ, ਵੱਟ ਵਾਲੇ ਪਾਸੇ ਨਹੀਂ ਜਾਣਾ, ਵੱਟ ਤੋਂ ਥੱਲੇ ਕਿਵੇਂ ਰਹਿਣਾ, ਸਿੱਧਾ ਤੁਰਨਾ। ਠੀਕ ਹੈ ਜੀ। ਉੱਪਰਲੇ ਦੇ ਇਸ਼ਾਰੇ ਵੱਖਰੇ ਆ, ਹੇਠਲੇ ਬਲਦ ਯਾਨੀ ਖੱਬੇ ਪਾਸੇ ਵਾਲੇ ਦੇ ਵੱਖਰੇ ਆ, ਸੱਜੇ ਪਾਸੇ ਵਾਲੇ ਦੇ ਇਸ਼ਾਰੇ ਵੱਖਰੇ ਆ। ਜਦੋਂ ਉਹਨੂੰ ਇਸ਼ਾਰਾ ਕਰਦਾ ਤਾਂ ਉਹ ਬਲਦ ਆਪਦੇ ਵਾਲੇ ਪਾਸੇ ਖਿੱਚਦਾ, ਜਦੋਂ ਹੇਠਲੇ ਨੂੰ ਇਸ਼ਾਰਾ ਕਰਦਾ ਤਾਂ ਹੇਠਲਾ ਬਲਦ ਆਪਦੇ ਵਾਲੇ ਪਾਸੇ ਖਿੱਚਦਾ ਤੇ ਪਰਲਾ ਘੁੰਮ ਕੇ ਗੇੜਾ ਲੈ ਆਉਂਦਾ। ਪਰਲੇ ਬਲਦ ਨੂੰ ਉੱਪਰ ਵਾਲਾ, ਉੱਤੇ ਵਾਲਾ ਬਲਦ ਕਹਿੰਦੇ। ਜਿਹੜਾ ਤਗੜਾ ਬਲਦ ਹੁੰਦਾ ਜਾਂ ਸਿਆਣਾ ਬਲਦ ਹੁੰਦਾ ਉਹਨੂੰ ਉੱਤੇ ਵਾਲੇ ਪਾਸੇ ਲਾਉਂਦੇ ਆ, ਕਿਉਂਕਿ ਗੇੜਾ ਖੱਬੇ ਪਾਸੇ ਨੂੰ ਮੁੜਨਾ ਹੁੰਦਾ। ਇਸ ਕਰਕੇ ਸੱਜੇ ਪਾਸੇ ਜਿਹੜਾ ਬਲਦ ਲੱਗਦਾ ਉਹ ਤਗੜਾ ਬਲਦ ਜਿਹੜਾ ਹੁੰਦਾ ਜ਼ੋਰ 'ਚ ਉਹਨੂੰ ਲਾਉਂਦੇ ਆ। ਉਹਦਾ ਜ਼ੋਰ ਜ਼ਿਆਦਾ ਲੱਗਦਾ, ਜਦੋਂ ਉੱਤੋਂ ਦੀ ਘੁੰਮ ਕੇ ਆਉਂਦਾ ਉਹਨੂੰ ਘੇਰਾ ਵੀ ਜ਼ਿਆਦਾ ਪੈਂਦਾ, ਕਿਉਂਕਿ ਹੇਠਲੇ ਨੇ ਨਾਲ ਹੀ ਮੁੜ ਪੈਣਾ, ਉੱਪਰਲੇ ਨੇ ਉੱਪਰ ਦੀ ਘੁੰਮ ਕੇ ਉਹਨੂੰ ਘੇਰਾ ਵੀ ਜ਼ਿਆਦਾ ਪੈਣਾ। ਸੋ ਇਹ ਕਈ ਤਰ੍ਹਾਂ ਦੀਆਂ ਜਿਹੜੀਆਂ ਹੈਗੇ ਸੀ ਕੰਮਕਾਰ ਜਾਂ ਕਈ ਤਰ੍ਹਾਂ ਦੇ
ਇਹਨਾਂ ਨੂੰ ਪਸ਼ੂਆਂ ਨੂੰ ਬੁਲਾਉਣ ਦੇ, ਪਸ਼ੂਆਂ ਨੂੰ ਸਮਝਾਉਣ ਦੇ ਕਈ ਸ਼ਬਦ ਸੀ ਉਹਨਾਂ ਸਮੇਂ, ਜੋ ਸਾਰੇ ਹੁਣ ਗਵਾਚ ਚੁੱਕੇ ਆ। ਇਹ ਵੀਡੀਓ ਜਿਹੜੀ ਆ ਇਹ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਅਤੇ ਉਹਦੇ ਨਾਲ ਨਾਲ ਬਜ਼ੁਰਗਾਂ ਨੂੰ ਵੀ ਦਿਖਾਇਓ। ਆਪਦਾ ਪੁਰਾਣਾ ਪੰਜਾਬ ਦੇਖ ਕੇ ਉਹ ਖੁਸ਼ ਹੋਣਗੇ ਤੇ ਅੱਗੇ ਵੀ ਨਾਲ ਤੁਸੀਂ ਦੇਖੀ ਜਾਓ। ਅਖੀਰ ਤੇ ਆਪਾਂ ਇਸ ਵੀਰ ਨਾਲ ਗੱਲ ਵੀ ਕਰਾਂਗੇ ਕਿ ਇਹ ਦਿਹਾੜੀ 'ਚ ਕਿੰਨੀ ਪੈਲੀ ਵਾਹ ਲੈਂਦਾ, ਤਾਂ ਕੀ ਇਹ ਕਿਰਾਇਆ ਵੀ ਕਰਦਾ, ਜੇ ਕਿਰਾਇਆ ਕਰਦਾ ਹੈ ਤੇ ਉਹ ਕਿੰਨਾ ਆ, ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਬਸ ਤੁਸੀਂ ਮੇਰੇ ਨਾਲ ਜੁੜੇ ਰਹੋ ਅਖੀਰ ਤੱਕ। ਆ ਜਾਓ। ਆ ਜਿਵੇਂ ਹੁਣ ਦੇ ਤਕਨੀਕੀ ਯੁੱਗ ਦੇ ਵਿੱਚ ਡਰਿੱਲ ਨੂੰ ਉੱਚਾ ਨੀਵਾਂ ਕੀਤਾ ਜਾਂਦਾ ਹੈ, ਉਵੇਂ ਇਹ ਜਿਹੜੀਆਂ ਡਰਿੱਲਾਂ ਹੈ ਇਹਨਾਂ ਨੂੰ ਵੀ ਉੱਚਾ ਨੀਵਾਂ ਕਰਨ ਦੀ ਤਕਨੀਕ ਸੀ। ਕਿੰਨਾ ਕੁ ਫਾਲਾ ਤੁਸੀਂ ਥੱਲੇ, ਕਿੰਨੀ ਡੂੰਘੀ ਕਣਕ ਕੇਰਨੀ ਆ, ਕਿੰਨੀ ਉੱਚੀ ਰੱਖਣੀ ਆ, ਜ਼ਮੀਨ ਜ਼ਿਆਦਾ ਗਿੱਲੀ ਹੈ ਤਾਂ ਉੱਚੀ ਰੱਖਣੀ ਆ, ਜੇ ਜਵੱਤਰ ਘੱਟ ਆ ਤਾਂ ਡੂੰਘਾ ਫਾਲਾ ਜਾਣਾ ਚਾਹੀਦਾ। ਇਹਦੀ ਸੈਟਿੰਗ ਜਿਹੜੀ ਆ ਉਹ ਵੀ ਦਿੱਤੀ ਹੋਈ ਸੀ। ਲਓ ਜੀ, ਕਿਸਾਨ ਨੇ ਡਰਿੱਲ ਲਈ ਜੇ ਖੋਲ, ਤੇ ਡਰਿੱਲ ਬੰਦ ਕਰਕੇ ਹੁਣ ਇਹਨੇ ਰੇੜੇ ਤੇ ਲੱਦ ਲੈਣੀ ਆ। ਤੇ ਉਧਰੋਂ ਜਿਹੜਾ ਹੈਗਾ ਮਸਜਿਦ ਦੇ ਵਿੱਚੋਂ ਨਮਾਜ਼ ਪੜ੍ਹਨ ਦੀ ਆਵਾਜ਼ ਵੀ ਤੁਹਾਨੂੰ ਮੱਠੀ ਮੱਠੀ ਸੁਣਾਈ ਦਿੰਦੀ ਹੋਵੇਗੀ। ਕਿੰਨਾ ਸੋਹਣਾ ਦ੍ਰਿਸ਼ ਆ ਪੰਜਾਬ ਦਾ। ਕਿਤੇ ਗੁਰਦੁਆਰਿਆਂ ਚੋਂ ਸਾਡੇ ਪਾਠੀ ਸਾਹਿਬਾਨ ਬੋਲਦੇ ਨੇ, ਕਿਤੇ ਮੰਦਰਾਂ ਦੀ ਆਵਾਜ਼ ਆਉਂਦੀ ਆ, ਕਿਤੇ ਮਸਜਿਦਾਂ ਦੇ ਵਿੱਚੋਂ ਮੌਲਵੀ ਸਾਹਿਬ ਜਿਹੜਾ ਉਹ ਬੋਲ ਰਹੇ ਹੁੰਦੇ ਨੇ। ਤਾਂ ਇਹਨੇ ਹੁਣ ਰੇੜੇ ਤੇ ਲੱਦ ਲੈਣਾ ਤੇ ਫਿਰ ਪਾ ਲੈਣਾ ਸੁਹਾਗਾ। ਡਰਿੱਲ ਦੇ ਅਗਲੇ ਬੰਨੇ ਜਿਹੜੀ ਆ ਲੱਕੜ ਇਹਨੇ ਫੜੀ ਹੋਈ ਆ, ਇਹਨੂੰ ਬੇਲ ਕਹਿੰਦੇ ਆ। ਤੇ ਇਵੇਂ ਹਲ ਦਾ ਫਾਲਾ ਹੁੰਦਾ ਪਿੱਛੇ, ਤੇ ਉਹਦੀ ਬੇਲ ਜਿਹੜੀ ਆ ਉਹ ਅੱਗੇ ਪੰਜਾਲੀ ਦੇ ਵਿੱਚ ਫਸਾ ਕੇ ਤੇ ਉਹਨੂੰ ਬੰਨ੍ਹ ਦਿੱਤਾ ਜਾਂਦਾ ਰੱਸਿਆਂ ਦੇ ਨਾਲ। ਲਓ ਜੀ, ਇਹ ਸੁਹਾਗਾ ਹੈ, ਛੋਟਾ ਸੁਹਾਗਾ ਜਿਹੜਾ ਹੈਗਾ ਉਹ ਬਲਦਾਂ ਦੇ ਪਿੱਛੇ ਪਾ ਕੇ ਕਿਸਾਨ ਜਿਹੜੇ ਆ ਉਹ ਸੁਹਾਗਾ ਫਿਰਦੇ ਹੁੰਦੇ ਸੀ। ਇਹ ਪੰਜਾਲੀ ਬਲਦਾਂ ਨੂੰ ਪਾਈ ਹੋਈ ਆ, ਮੈਂ ਅਗਲੇ ਸਿਰੇ ਤੋਂ ਵੀ ਦਿਖਾਵਾਂਗਾ। ਤੇ ਇਹ ਹੁਣ ਰੱਸੇ ਪਾ ਕੇ ਦੋ ਕੰਨੀਆਂ ਤੇ ਸੁਹਾਗੇ ਤੇ ਆਹ ਦੇਖੋ ਇੰਜ ਰੱਸੇ ਪਾ ਕੇ ਇਹਨੂੰ ਬੰਨ੍ਹ ਦਿੱਤਾ ਜਾਂਦਾ ਸੀਗਾ। ਇਹ ਵਲ ਜਾਨੀ ਬਰਾਬਰ ਕਰਨ ਵਾਸਤੇ ਵਲ ਦਿੰਦੇ ਸੀ ਵੀ ਦੋਵੇਂ ਰੱਸੇ ਜਿਹੜੇ ਉਹ ਪ੍ਰੋਪਰ ਬਰਾਬਰ ਹੋ ਜਾਣ, ਤਾਂ ਕਿ ਵੱਧ ਘਾਟ ਜਿਹੜੀ ਹੈ ਨਾ ਉਹ ਨਾ ਹੋਵੇ। ਤਾਂ ਇਹ ਰੱਸੇ ਬਰਾਬਰ ਕਰਕੇ ਤੇ ਇਹ ਹੁਣ ਫੇਰ ਦੇਗਾ ਸੁਹਾਗਾ ਜਿਹੜੇ ਥਾਂ ਦੇ ਵਿੱਚ ਇਹਨੇ ਕਣਕ ਕੇਰੀ ਸੀ। ਤੇ ਆ ਜਾਓ ਤੁਸੀਂ ਅੱਗੇ ਦੇਖੋ। ਅੱਗੇ ਇਸ ਕਿਸਾਨ ਨਾਲ ਗੱਲ ਵੀ ਕਰਾਵਾਂਗੇ ਤੇ ਪੁੱਛਾਂਗੇ ਇਹਨੂੰ ਕਿ ਇੱਕ ਦਿਨ ਵਿੱਚ ਇਹਦੇ ਬਲਦ ਕਿੰਨੀ ਥਾਂ ਵਾਹ ਦਿੰਦੇ ਨੇ ਤੇ ਬਲਦਾਂ ਨੂੰ ਖਵਾਉਂਦਾ ਕੀ ਆ। ਉਹ ਸਾਰੀਆਂ ਗੱਲਾਂ ਅਖੀਰ ਤੇ ਹੋਣਗੀਆਂ। ਨਾਲ ਨਾਲ ਜੁੜੇ ਰਿਹਾ ਕਰੋ ਤੇ ਸ਼ੇਅਰ ਕਰਦੇ ਰਿਹਾ ਕਰੋ ਮਿੱਤਰੋ। ਕਿੰਨੀਆਂ ਸੋਹਣੀਆਂ ਚੀਜ਼ਾਂ ਉਸ ਪੁਰਾਤਨ ਪੰਜਾਬ ਦੀਆਂ, ਉਹਨਾਂ ਬਜ਼ੁਰਗਾਂ ਦੀਆਂ ਗੱਲਾਂ ਤੁਹਾਡੇ ਨਾਲ ਮੈਂ ਕਰਵਾਉਣਾ ਵਾ। ਹਖਾਰ ਹੋ ਗਈ ਕਰਮਾਂ ਵਾਲਿਆ। ਕਿਸਾਨ ਹੁਣ ਜਿਹੜੀ ਕਣਕ ਬੀਜੀ ਸੀ ਉਹਦੇ ਉੱਤੇ ਸੁਹਾਗਾ ਮਾਰ ਰਿਹਾ ਤੇ ਉਹਦੇ ਨਾਲ ਜਿਹੜੀ ਆ ਬਲਦਾਂ ਦੀ ਤੈਨੂੰ ਅੱਲਾ ਬੋਲੀ ਆ, ਜਿਹਦੇ ਨਾਲ ਇਹਨਾਂ ਨੂੰ ਅੱਗੇ ਪਿੱਛੇ ਕਰਦੇ ਆ, ਉਹ ਨਾਲ ਨਾਲ ਉਹ ਬੋਲੀ ਬੋਲਦੇ ਆ। ਤਹਾਂ ਬੰਨੇ ਤੈਨੂੰ ਅੱਲਾ ਦਾ ਆਸਰਾ। ਤਹਾਂ ਦੇਖੋ ਕਿਵੇਂ ਕਿਸਾਨ ਦੀ ਬੋਲੀ ਜਿਹੜੀ ਆ ਉਹ ਪਸ਼ੂ ਸਮਝ ਜਾਂਦੇ ਆ। ਹਟ ਰੇ, ਹਟ ਪੁੱਤ ਹਟ। ਜਿਵੇਂ ਕਹਿੰਦੇ ਨਾ, ਅੱਜ ਰੋ ਰਿਹਾ ਪੰਜਾਬ ਧਾਹਾਂ ਮਾਰ ਬੇਲੀਆ, ਮੁੱਕ ਗਈ ਤਰਿੰਜਣਾ ਚੋਂ ਚਰਖੇ ਦੀ ਘੂਕ, ਉਵੇਂ ਮੁੱਕੀ ਜਾਂਦਾ ਦਿਲਾਂ ਚੋਂ ਪਿਆਰ ਵੇਲੀਆ। ਸਾਈਡ ਤੇ ਹੋ ਜਾ, ਸਾਈਡ ਤੇ। ਪਸ਼ੂਆਂ ਦੇ ਨਾਲ ਜਿਹੜੀ ਵਾਹੀ ਆ ਕਿੰਨੀ ਔਖੀ ਹੁੰਦੀ ਸੀ। ਕਿਸ ਤਰੀਕੇ ਦੇ ਨਾਲ ਕਿਸਾਨ ਸਵੇਰੇ ਉੱਠ ਕੇ ਜਾ ਕੇ ਬਲਦਾਂ ਨਾਲ ਉਰੇ ਰੱਖ, ਤੈਨੂੰ ਖੈਰ ਹੋ ਗਈ ਸੋਹਣੇ ਲਾਲ ਨੂੰ। ਉਸ ਤੋਂ ਬਾਅਦ ਪਾਣੀ ਦੇ ਕੋਈ ਪ੍ਰਬੰਧ ਨਹੀਂ ਸੀ ਹੁੰਦੇ, ਜਾਂ ਬਰਸਾਤਾਂ ਤੇ ਆਸਰਾ ਹੁੰਦਾ ਸੀ ਤੇ ਜਾਂ ਖੂਹਾਂ ਦਾ ਆਸਰਾ ਕਿਸਾਨੀ ਨੂੰ ਹੁੰਦਾ ਸੀਗਾ। ਅੱਜ ਕੱਲ ਮੋਟਰਾਂ ਵੀ ਆ ਗਈਆਂ, ਟਰੈਕਟਰ ਵੀ ਆ ਗਏ, ਕਿਸਾਨੀ ਸੌਖੀ ਹੋ ਗਈ ਆ। ਇਹ ਪੁਰਾਣੀ ਕਿਸਾਨੀ ਦਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੁਰਾਣੇ ਕਿਸਾਨ ਜਿਹੜੇ ਆ ਉਹ ਕਿੰਨੀ ਮਿਹਨਤ ਕਰਦੇ ਹੁੰਦੇ ਸੀਗੇ ਤੇ ਕਿੰਨੀ ਮਿਹਨਤ ਕਰਨ ਤੋਂ ਬਾਅਦ ਰੋਟੀ ਉਹਨਾਂ ਦੇ ਬੱਚਿਆਂ ਨੂੰ ਨਸੀਬ ਹੁੰਦੀ ਸੀ। ਤਾਂ ਰੱਖ ਲਾ, ਤੈਨੂੰ ਅੱਲਾ ਦਾ ਆਸਰਾ। ਤਹਾਂ ਤੱਤਾ ਬੰਨੇ। ਸੋ ਇਹ ਆ ਉਹ ਪੁਰਾਣੀ ਖੇਤੀ ਕਰਨ ਦੇ ਤਰੀਕੇ ਜਿਹੜੇ ਤੁਹਾਨੂੰ ਅਸੀਂ ਦਿਖਾਏ ਆ। ਮੈਨੂੰ ਲੱਗਦਾ ਕਿ ਸਾਡਾ ਇਹ ਵੀ ਤੁਹਾਨੂੰ ਬਹੁਤ ਚੰਗਾ ਲੱਗਾ ਹੋਊਗਾ ਤੇ ਤੁਸੀਂ ਇਸ ਨੂੰ ਪੂਰਾ ਇੰਜੋਏ ਕੀਤਾ ਹੋਊਗਾ ਤੇ ਬੱਚਿਆਂ ਨੂੰ ਵੀ ਪਤਾ ਲੱਗਾ ਹੋਊਗਾ ਕਿ ਕਿਸਾਨ ਜਿਹੜੇ ਆ ਉਹ ਕਿਸ ਤਰੀਕੇ ਦੇ ਨਾਲ ਪੁਰਾਣੇ ਸਮਿਆਂ ਦੇ ਵਿੱਚ ਖੇਤੀ ਕਰਦੇ ਸੀ, ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ, ਤੇ ਕਿਵੇਂ ਉਹ ਕਣਕਾਂ ਬੀਜਦੇ ਸੀਗੇ। ਤੈਨੂੰ ਕਰਮਾਂ ਵਾਲਿਆ ਖੈਰ ਹੋ ਗਈ ਉਰੇ। ਕੱਲੀ ਕਣਕ ਹੀ ਨਹੀਂ, ਜਦੋਂ ਕਿਤੇ ਝੋਨੇ ਦੀ ਫਸਲ ਜਦੋਂ ਬੀਜੀ ਜਾਂਦੀ ਸੀ ਉਦੋਂ ਜਿਹੜਾ ਰਫੱਡ ਮਾਰੀਦਾ ਸੀ, ਕੱਦੂ ਕਰੀਦਾ ਸੀ, ਉਹ ਵੀ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਹੀ ਕਿਸਾਨ ਸੁਹਾਗਾ ਉਹਦੇ 'ਚ ਮਾਰਦੇ ਸੀ, ਹਲ ਮਾਰਦੇ ਸੀਗੇ। ਤੇ ਅੱਜ ਕਣਕ ਦੀ ਬਿਜਾਈ ਆ, ਸੋ ਤੁਸੀਂ ਦੇਖਿਆ ਕਰਮਾਂ ਵਾਲਿਆ। ਤਹਾਂ ਉਹਨੇ ਆਪਣਾ ਸੁਹਾਗਾ ਜਿਹੜਾ ਉਹ ਫਾਈਨਲ ਕਰ ਲਿਆ। ਆ ਜਾ ਉਰੇ। ਕਿੰਨੇ ਸਬਰ ਦੇ ਨਾਲ ਦੇਖੋ ਤੁਸੀਂ ਪਸ਼ੂ ਜਿਹੜੇ ਆ ਉਹਨਾਂ ਨੂੰ ਪਤਾ ਹੈ ਕਿ ਸਾਰਾ ਕੰਮ ਮੁਕਾ ਕੇ ਹੀ ਸਾਨੂੰ ਜਿਹੜਾ ਹੈਗਾ ਵੇਲ ਮਿਲਣੀ ਆ, ਛੁੱਟੀ ਮਿਲਣੀ ਆ। ਤਾਂ ਇਹ ਕਿਸਾਨ ਜਿਹੜੇ ਆ ਇੱਕ ਵੱਖਰੀ ਕਿਸਮ ਦੀ ਖੁਰਾਕ ਵੀ ਇਹਨਾਂ ਨੂੰ ਦਿੰਦੇ ਆ।
ਜਿਵੇਂ ਜਿਵੇਂ ਮੌਸਮ ਬਦਲਦਾ ਹੈ ਉਵੇਂ ਉਵੇਂ ਇਹਨਾਂ ਬਲਦਾਂ ਨੂੰ ਤੇਲ ਜਾਂ ਹੋਰ ਵੱਖਰੀਆਂ ਵੱਖਰੀਆਂ ਕੌੜੀਆਂ ਕਸੈਲੀਆਂ ਚੀਜ਼ਾਂ ਵੀ ਦਿੰਦੇ ਆ ਤਾਂ ਕਿ ਇਹਨਾਂ 'ਚ ਤਾਕਤ ਬਣੀ ਰਵੇ। ਹੁਣ ਕਰਦੇ ਕਿਸਾਨ ਨਾਲ ਗੱਲ ਤੇ ਆਜੋ ਸੁਣੋ ਤੁਸੀਂ ਕਿਸਾਨ ਕੀ ਕਹਿੰਦਾ ਹੈ, ਕਿੰਨੀ ਇਹਨਾਂ ਤੋਂ ਆਮਦਨ ਆਣ ਤੇ ਕਿੰਨੀ ਪੈਲੀ ਵਾਹੁੰਦਾ। ਆਜੋ ਸੁਣੋ ਸਾਰੀ। 45 ਅੱਛਾ ਤੇ ਇਹਦੇ ਸਾਈਡਾਂ ਤੇ ਕਿੱਲੀਆਂ ਹੀ ਠੋਕੀਆਂ ਉਹਨਾਂ ਨੂੰ ਅਰਲੀਆਂ। ਅਰਲੀ ਕਹਿੰਦੇ ਜੀ। ਹਾਂਜੀ ਅੱਛਾ ਅੱਛਾ ਚਲੋ ਲਾ ਬਸ ਖੋਲ ਲਓ ਤੁਸੀਂ। ਅੱਲਾ ਵਾਰਸ। ਤੇ ਸਾਰੇ ਦਿਨ ਚ ਕਿਸਾਨ ਜੇ ਹਲ ਵਾਵੇ ਹਾਂਜੀ। ਤੇ ਕਿੰਨੀ ਪੈਲੀ ਵਾਹ ਲੈਂਦਾ? ਆ ਡਰਿਲ ਦਾ ਕਿ ਜਾਂ ਨਹੀਂ ਇਕੱਲਾ ਆਪਣਾ ਹਲ ਹਲ ਕਿੱਲਾ ਬਾਲ ਲੈਂਦਾ ਬੰਦਾ। 1 ਕਿੱਲਾ ਵਗ ਜਾਂਦਾ? ਹਾਂਜੀ ਕਿੱਲਾ ਬਾਹ ਕੇ ਸੁਹਾਗ ਲੈਂਦਾ। ਤੇ ਪਸ਼ੂ ਥੱਕਦੇ ਨਹੀਂ ਜੀ? ਥੱਕਦੇ ਇਹਨਾਂ ਨੂੰ ਗੁਜਾਰ ਵੀ ਫਿਰ ਪੂਰੀ ਦੇਣੀ ਪੈਂਦੀ ਹੈ ਨਾ। ਅੱਛਾ ਜੀ। ਹਾਂਜੀ ਤੇ ਖੁਰਾਕ ਦੂਜੇ ਪਸ਼ੂਆਂ ਨੂੰ ਵੱਖਰੀ ਦਿੰਦੇ ਹੋ? ਹਾਂਜੀ ਇਹਨਾਂ ਨੂੰ ਇਹ ਆਪਣਾ ਘੇ ਦੇਈਦਾ ਵਿੱਚ ਹਾਲੋਂ ਪਾ ਕੇ ਤੇ ਕਾੜ ਕੇ ਗੁੜ ਪਾ ਕੇ ਦੇਈਦਾ। ਅੱਛਾ ਹਾਂਜੀ ਇਹ ਦੂਜੇ ਪਸ਼ੂਆਂ ਨੂੰ ਵੱਖਰਾ ਦਿੰਦੇ ਹੋ ਰਸਮ? ਹਾਂ ਜੋ ਉਹਨਾਂ ਨੂੰ ਦੂਸਰਾ ਉਹਦੀ ਮੰਮਣੀ ਹੁੰਦੀ ਆ ਜਾਂ ਆਪਣਾ ਖਾਲ ਬੰਡਾ ਜੇ ਉਹ। ਤੇ ਤੁਸੀਂ ਇਹਨਾਂ ਨਾਲ ਕਿੰਨੀ ਹੁਣ ਥਾਂ ਵਾਹੁੰਦੇ ਹੋ ਹਰ ਸਾਲ? ਹਰ ਸਾਲ ਤਾਂ ਮਾਸ਼ਾਅੱਲਾ ਇਹਨਾਂ ਦਾ ਅਸੀਂ ਤਾਂ ਕਿੱਲਿਆਂ ਦੇ ਕਿੱਲੇ ਘੇਰ ਲਈ ਦੇ ਕਣਕ ਦੇ। ਅੱਛਾ ਜੀ। ਅੱਜ ਵੀ 6-7 ਕਨਾਲ ਥਾਂ ਘੇਰਿਆ, ਉਹਦਾ ਕਿੱਲਾ ਵੀ ਘੇਰ ਲਈਦਾ, 2 ਕਿੱਲੇ ਵੀ ਕੱਢ ਲਈਦੇ ਇੱਕ ਜਗ੍ਹਾ ਹੋਵੇ ਤਾਂ। ਅੱਛਾ ਕਿਰਾਏ ਤੇ ਕਰਦੇ ਹੋ ਕਿ ਆਪਦੀ ਵਾਹੁੰਦੇ ਹੋ? ਆਪਣੀ ਵੀ ਵਾਹੁੰਦੇ ਆ ਤੇ ਕਿਰਾਏ ਤੇ ਵੀ ਕਰਦੇ ਆ। ਕਿਰਾਇਆ ਕੀ ਰੇਟ ਲੈਂਦੇ ਹੋ ਕਿੱਲਾ ਜੇ ਵਾਹੁੰਦੇ ਹੋ ਤਾਂ ਬੀਜਦੇ ਹੋ ਤਾਂ? ਕਿੱਲੇ ਦੀ 1000 ਰੁਪਇਆ ਆਪਣਾ ਵਿਗੇ ਦੀ 1000 ਰੁਪਇਆ ਚੱਲਦੀ ਹੈ ਟਰੈਕਟਰ ਵਾਲੀ ਵਾਹੀ ਆ। ਵਾਹੀ ਹਾਂਜੀ ਤੇ ਬਿਜਾਈ? ਬਿਜਾਈ ਜਿਹੜੀ ਇਹਦੀ ਹੈਗੀ ਆ ਆਪਣਾ 3000 ਰੁਪਇਆ। 3000? 3000 ਕਿੱਲੇ ਦਾ। ਅੱਛਾ ਅੱਛਾ ਬਮਾਏ ਸੁਹਾਗਾ ਵਿੱਚ ਹੀ। ਅੱਛਾ ਨਾਲ ਕਿਰਾਇਆ ਵੀ ਕਰ ਲੈਂਦੇ ਹੋ? ਨਾਲ ਕਿਰਾਏ ਦਾ ਆ ਵੀ ਕਿਰਾਏ ਦਾ ਕੀਤਾ। ਅੱਛਾ ਇਹ ਵੀ ਕਿਰਾਏ ਦਾ ਸੀ? ਇਹ ਵੀ ਕਿਰਾਏ ਦਾ ਕੀਤਾ। ਠੀਕ ਹੈ ਜੀ ਥੈਂਕ ਯੂ। ਆਪਣੀ ਜਾਤੀ ਜ਼ਮੀਨ ਕੋਈ ਨਹੀਂ ਹੈਗੀ। ਅੱਛਾ ਅੱਛਾ ਮਿਹਨਤ ਆਪਣੀ ਕਰਦੇ ਪਏ। ਮਿਹਨਤ ਕਰਦੇ ਹੋ ਤੁਸੀਂ? ਮਿਹਨਤ ਕਰਦੇ। ਚਲੋ ਵਧੀਆ। ਟਰੈਕਟਰ ਆ ਗਏ ਤੇ ਟਰੈਕਟਰਾਂ ਨਾਲ ਤੁਹਾਨੂੰ ਫਰਕ ਨਹੀਂ ਪਿਆ? ਫਿਰ ਟਰੈਕਟਰ ਆਪਦਾ ਕੰਮ ਕਰਨ ਲੱਗ ਗਏ ਤੇ ਇਹਨਾਂ ਨੂੰ ਕੰਮ ਘੱਟ ਨਹੀਂ ਗਿਆ ਇਹਨਾਂ ਦਾ? ਇਹਨਾਂ ਦਾ ਕੰਮ ਬਹੁਤ ਆ ਜੇ ਕਰਨਾ ਹੋਵੇ ਤਾਂ। ਅੱਛਾ। ਮੁੱਕਦਾ ਹੀ ਨਹੀਂ। ਲੋਕੀ ਇੱਥੇ ਜਰਾ ਪੈਸੇ ਤਾਂ ਥੋੜੇ ਨਾ ਫਿਰ ਗੇੜੇ ਉਨੇ ਲਵਾਉਂਦੇ ਜਿੰਨੇ ਮਾਂ ਜਿਹੜੇ ਡਰੇਲ ਦੇ ਹੁੰਦੇ ਆ। ਅੱਛਾ ਜੀ। ਇਸ ਕਰਕੇ ਥੋੜਾ ਜਿਹਾ ਕੰਮ ਘਟਾਇਆ ਹੈ। ਜਿਹੜਾ ਪੈਸੇ ਦੇਵੇ ਨਗਦ ਉਹਦਾ ਕਰ ਦਈਦਾ। ਕੁਛ ਨਹੀਂ ਚੱਲਦਾ ਬੰਦਾ। ਕਦੀ ਕਿਸਾਨ ਨੂੰ ਤੁਸੀਂ ਆਪਦੇ ਜਾਨਵਰਾਂ ਦੇ ਨਾਲ ਗੱਲਾਂ ਕਰਦੇ ਸੁਣਿਆ? ਜੇ ਨਹੀਂ ਸੁਣਿਆ ਤਾਂ ਅੱਜ ਸੁਣ ਲਓ। ਦੇਖੋ ਕਿਸਾਨ ਕਿਵੇਂ ਆਪਣੇ ਬਲਦਾਂ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦਾ ਹੈ। ਤੱਤਾ ਤੱਤਾ ਪੈਰ ਪੈਰ ਉੱਪਰ ਉੱਪਰ ਹੇਠਾਂ ਹੇਠਾਂ ਇਹ ਕਿਵੇਂ ਗੱਲਾਂ ਕਰਦਾ ਤੇ ਕਿਵੇਂ ਸਮਝਦੇ ਨੇ। ਦੇਖੋ ਸਾਰੀ ਸਟੋਰੀ। ਲੈਲਪੁਰ ਦਾ ਨਾਂ ਜੱਗੇ ਜੱਟ ਨਾਲ ਜੁੜਿਆ। ਜੱਗੇ ਮਾਰਿਆ ਲੈਲਪੁਰ ਡਾਕਾ। ਅੱਜ ਤੁਹਾਨੂੰ ਫਿਰ ਲੈਲਪੁਰ ਲੈ ਕੇ ਆਏ ਆ। ਲਹਿੰਦੇ ਪੰਜਾਬ ਦੇ ਲੈਲਪੁਰ ਦਾ ਇਹ ਪਿੰਡ ਆ ਚੀਚਾ। ਚੀਚਾ 254। ਚੀਚਾ ਪਿੰਡ ਫੈਸਲਾਬਾਦੋਂ ਤੁਰੀਏ ਤਾਂ ਉਕਾੜੇ ਤੇ ਸਮੁੰਦਰੀ ਨੂੰ ਜਿਹੜੀ ਸੜਕ ਜਾਂਦੀ ਆ ਉਹਦੇ ਬਿਲਕੁਲ ਉੱਪਰ ਆ। ਤਾਂ ਇਸ ਪਿੰਡ ਦੇ ਵਿੱਚ ਆਪਾਂ ਇਸ ਕਿਸਾਨ ਦੇ ਨਾਲ ਕਰਾਂਗੇ ਗੱਲਾਂ ਬਾਤਾਂ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਕਿਵੇਂ ਹੁੰਦੀ ਸੀ ਪੁਰਾਣੀ ਖੇਤੀ। ਨਾਲੇ ਕਣਕ ਬੀਜਾਂਗੇ ਤੇ ਫਿਰ ਮਾਰਾਂਗੇ ਸੁਹਾਗਾ। ਆਜੋ ਮੇਰੇ ਨਾਲ। ਸੁਣ ਕੁੱਕੜ ਦੀ ਬਾਂਗ ਨੂੰ ਜਾਗ ਪਏ ਕਿਸਾਨ, ਹੱਥੀਂ ਦੰਦਲ ਦਾਤੀਆਂ ਖੇਤਾਂ ਦੇ ਵੱਲ ਜਾਣ। ਚਿੜੀ ਚੂਕਦੀ ਟਹਿਣੀਏ ਨੈਣਾ ਵਿੱਚ ਖੁਮਾਰ, ਸਾਂ ਸਾਂ ਕਰਦੀ ਸਿਰਾਂ ਤੋਂ ਉੱਡ ਜਾਂਦੀ ਕੋਈ ਡਾਰ। ਅੱਜ ਦੇ ਤਕਨੀਕੀ ਯੁੱਗ ਦੇ ਵਿੱਚ ਕਿਸਾਨ ਟਰੈਕਟਰ ਲੈ ਕੇ ਸੈਂਕੜੇ ਏਕੜ ਪੈਲੀ ਵਾਹ ਕੇ ਸ਼ਾਮ ਨੂੰ ਘਰੇ ਆ ਜਾਂਦਾ ਹੈ। ਪਰ ਉਦੋਂ ਇੱਕ ਹੀ ਹਲ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਸਾਂ ਅੱਧਾ ਕਿੱਲਾ ਜ਼ਮੀਨ ਵਾਹੀ ਜਾਂਦੀ ਸੀ। ਆਜੋ ਦੇਖੋ ਤੁਸੀਂ ਕਿੰਨੇ ਪਿਆਰ ਦੇ ਨਾਲ ਕਿਸਾਨ ਬਲਦਾਂ ਨਾਲ ਗੱਲਾਂ ਕਰਦਾ ਹੈ। ਕਣਕ ਬੀਜਣ ਲਈ ਜ਼ਮੀਨ ਪਹਿਲਾਂ ਤਿਆਰ ਕੀਤੀ ਹੋਈ ਆ ਤਾਂ ਡਰਿੱਲ ਦੇ ਨਾਲ 4 ਪੋਰੀਆਂ ਨੇ, 4 ਓਰਾਂ ਨੇ ਡਰਿੱਲ ਦੀਆਂ, ਉਹਦੇ ਨਾਲ ਕਣਕ ਬੀਜਦਾ ਪਿਆ ਵਾ। ਦੇਖੋ ਸਾਡੇ ਇਹ ਚੀਜ਼ਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ ਕਿਤੇ ਵੀ ਸਾਨੂੰ ਇਹ ਦੇਖਣ ਲਈ ਨਹੀਂ ਮਿਲਦਾ ਕਿ ਬਲਦਾਂ ਨਾਲ ਖੇਤੀ ਅੱਜ ਵੀ ਹੁੰਦੀ ਹੋਵੇ। ਤਾਂ ਡਰਿੱਲ ਤੋਂ ਬਾਅਦ ਕਣਕ ਕੇਰਨ ਤੋਂ ਬਾਅਦ ਸੁਹਾਗਾ ਫੇਰਿਆ ਜਾਊਗਾ। ਬਲਦਾਂ ਦੀ ਵਾਹੀ ਜਿਹੜੀ ਆ ਉਹ ਕਿੰਨੀ ਔਖੀ ਹੁੰਦੀ ਆ। ਜਿੱਥੇ ਪਸ਼ੂ ਔਖੇ ਹੁੰਦੇ ਉੱਥੇ ਨਾਲ ਕਿਸਾਨ ਨੂੰ ਵੀ ਜਿਹੜਾ ਹੈਗਾ ਪੂਰੀ ਮੁਸ਼ੱਕਤ ਕਰਨੀ ਪੈਂਦੀ ਆ। ਇਹ ਡਰਿੱਲ ਦੇ ਨਾਲ ਕਣਕ ਦੀ ਬਿਜਾਈ ਹੋ ਰਹੀ ਆ ਤੇ ਇਹ ਪਹਿਲਾਂ ਇਸੇ ਤਰੀਕੇ ਦੇ ਨਾਲ ਬਲਦਾਂ ਦੇ ਨਾਲ ਝੋਟਿਆਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ। ਤੇ ਜਿਹੜੇ ਕਿਸਾਨ ਆ ਉਹ ਸਵੇਰੇ ਤੜਕੇ ਉੱਠ ਕੇ
ਕੁੱਕੜ ਦੀ ਬਾਂਗ ਦੇ ਨਾਲ ਕਿਸਾਨ ਉੱਠਦਾ ਸੀਗਾ ਤੇ ਆਪਣੇ ਖੇਤਾਂ 'ਚ ਜਾ ਕੇ ਵਾਹੀ ਕਰਦਾ ਸੀਗਾ। ਸੋ ਇਹ ਵੇਖੋ ਤੁਸੀਂ ਅੱਜ ਵੀ ਬੜੇ ਸਮਿਆਂ ਬਾਅਦ ਅੱਜ ਡਰਿੱਲ ਵੇਖਣ ਨੂੰ ਮਿਲੀ ਹੈ ਕਿ ਡਰਿੱਲ ਦੇ ਨਾਲ ਉਹ ਵੀ ਪਸ਼ੂਆਂ ਦੇ ਨਾਲ ਜਿਹੜੀ ਹੈਗੀ ਆ ਖੇਤੀ ਉਹ ਕਿਸਾਨ ਕਰ ਰਹੇ ਆ। ਕਿਸਾਨ ਆਪਣੇ ਪਸ਼ੂਆਂ ਦੇ ਨਾਲ ਜਿਹੜੀਆਂ ਗੱਲਾਂ ਕਰ ਰਿਹਾ, ਜਿਹੜਾ ਉਹਨਾਂ ਨੂੰ ਇਸ਼ਾਰੇ ਕਰ ਰਿਹਾ, ਇਹ ਰਮਜ਼ਾਂ ਜਿਹੜੀਆਂ ਕਿਸਾਨ ਦੀਆਂ ਸਿਰਫ ਉਹਦੇ ਪਸ਼ੂ ਸਮਝ ਸਕਦੇ ਆ। ਜਿਵੇਂ ਤੱਤਾ ਤੱਤਾ, ਪੈਰ ਪੈਰ, ਹੇਠਾਂ ਹੇਠਾਂ ਕਹੀ ਜਾਂਦਾ, ਕਦੀ ਕਹਿੰਦਾ ਉੱਪਰ ਚੱਲ, ਵੱਟ ਵਾਲੇ ਪਾਸੇ ਨਹੀਂ ਜਾਣਾ, ਵੱਟ ਤੋਂ ਥੱਲੇ ਕਿਵੇਂ ਰਹਿਣਾ ਹੈ, ਸਿੱਧਾ ਤੁਰਨਾ ਹੈ। ਠੀਕ ਹੈ ਜੀ। ਉੱਪਰਲੇ ਦੇ ਇਸ਼ਾਰੇ ਵੱਖਰੇ ਆ, ਹੇਠਲੇ ਬਲਦ ਯਾਨੀ ਖੱਬੇ ਪਾਸੇ ਵਾਲੇ ਦੇ ਵੱਖਰੇ ਆ, ਸੱਜੇ ਪਾਸੇ ਵਾਲੇ ਦੇ ਇਸ਼ਾਰੇ ਵੱਖਰੇ ਆ। ਜਦੋਂ ਉਹਨੂੰ ਇਸ਼ਾਰਾ ਕਰਦਾ ਤਾਂ ਉਹ ਬਲਦ ਆਪਦੇ ਵਾਲੇ ਪਾਸੇ ਖਿੱਚਦਾ, ਜਦੋਂ ਹੇਠਲੇ ਨੂੰ ਇਸ਼ਾਰਾ ਕਰਦਾ ਤਾਂ ਹੇਠਲਾ ਬਲਦ ਆਪਦੇ ਵਾਲੇ ਪਾਸੇ ਖਿੱਚਦਾ ਤੇ ਪਰਲਾ ਘੁੰਮ ਕੇ ਗੇੜਾ ਲੈ ਆਉਂਦਾ। ਪਰਲੇ ਬਲਦ ਨੂੰ ਉੱਪਰ ਵਾਲਾ, ਉੱਤੇ ਵਾਲਾ ਬਲਦ ਕਹਿੰਦੇ। ਜਿਹੜਾ ਤਗੜਾ ਬਲਦ ਹੁੰਦਾ ਜਾਂ ਸਿਆਣਾ ਬਲਦ ਹੁੰਦਾ ਉਹਨੂੰ ਉੱਤੇ ਵਾਲੇ ਪਾਸੇ ਲਾਉਂਦੇ ਆ, ਕਿਉਂਕਿ ਗੇੜਾ ਖੱਬੇ ਪਾਸੇ ਨੂੰ ਮੁੜਨਾ ਹੁੰਦਾ। ਇਸ ਕਰਕੇ ਸੱਜੇ ਪਾਸੇ ਜਿਹੜਾ ਬਲਦ ਲੱਗਦਾ ਉਹ ਤਗੜਾ ਬਲਦ ਜਿਹੜਾ ਹੁੰਦਾ ਜ਼ੋਰ 'ਚ ਉਹਨੂੰ ਲਾਉਂਦੇ ਆ। ਉਹਦਾ ਜ਼ੋਰ ਜ਼ਿਆਦਾ ਲੱਗਦਾ, ਜਦੋਂ ਉੱਤੋਂ ਦੀ ਘੁੰਮ ਕੇ ਆਉਂਦਾ ਉਹਨੂੰ ਘੇਰਾ ਵੀ ਜ਼ਿਆਦਾ ਪੈਂਦਾ, ਕਿਉਂਕਿ ਹੇਠਲੇ ਨੇ ਨਾਲ ਹੀ ਮੁੜ ਪੈਣਾ, ਉੱਪਰਲੇ ਨੇ ਉੱਪਰ ਦੀ ਘੁੰਮ ਕੇ ਉਹਨੂੰ ਘੇਰਾ ਵੀ ਜ਼ਿਆਦਾ ਪੈਣਾ। ਸੋ ਇਹ ਕਈ ਤਰ੍ਹਾਂ ਦੀਆਂ ਜਿਹੜੀਆਂ ਹੈਗੇ ਸੀ ਕੰਮਕਾਰ, ਜਾਂ ਕਈ ਤਰ੍ਹਾਂ ਦੇ ਇਹਨਾਂ ਨੂੰ ਪਸ਼ੂਆਂ ਨੂੰ ਬੁਲਾਉਣ ਦੇ, ਪਸ਼ੂਆਂ ਨੂੰ ਸਮਝਾਉਣ ਦੇ ਕਈ ਸ਼ਬਦ ਸੀ ਉਹਨਾਂ ਸਮੇਂ, ਜੋ ਸਾਰੇ ਹੁਣ ਗਵਾਚ ਚੁੱਕਿਆ। ਇਹ ਵੀਡੀਓ ਜਿਹੜੀ ਆ ਇਹ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਅਤੇ ਉਹਦੇ ਨਾਲ ਨਾਲ ਬਜ਼ੁਰਗਾਂ ਨੂੰ ਵੀ ਦਿਖਾਇਓ। ਆਪਦਾ ਪੁਰਾਣਾ ਪੰਜਾਬ ਦੇਖ ਕੇ ਉਹ ਖੁਸ਼ ਹੋਣਗੇ ਤੇ ਅੱਗੇ ਵੀ ਨਾਲ ਤੁਸੀਂ ਦੇਖੀ ਜਾਓ। ਅਖੀਰ ਤੇ ਆਪਾਂ ਇਸ ਵੀਰ ਨਾਲ ਗੱਲ ਵੀ ਕਰਾਂਗੇ ਕਿ ਇਹ ਦਿਹਾੜੀ 'ਚ ਕਿੰਨੀ ਪੈਲੀ ਵਾਹ ਲੈਂਦਾ, ਤਾਂ ਕੀ ਇਹ ਕਿਰਾਇਆ ਵੀ ਕਰਦਾ, ਜੇ ਕਿਰਾਇਆ ਕਰਦਾ ਤੇ ਉਹ ਕਿੰਨਾ ਆ, ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਬਸ ਤੁਸੀਂ ਮੇਰੇ ਨਾਲ ਜੁੜੇ ਰਹੋ ਅਖੀਰ ਤੱਕ। ਆ ਜਾਓ। ਜਿਵੇਂ ਹੁਣ ਦੇ ਤਕਨੀਕੀ ਯੁੱਗ ਦੇ ਵਿੱਚ ਡਰਿੱਲ ਨੂੰ ਉੱਚਾ ਨੀਵਾਂ ਕੀਤਾ ਜਾਂਦਾ ਹੈ, ਉਵੇਂ ਇਹ ਜਿਹੜੀਆਂ ਡਰਿੱਲਾਂ ਹੈ ਇਹਨਾਂ ਨੂੰ ਵੀ ਉੱਚਾ ਨੀਵਾਂ ਕਰਨ ਦੀ ਤਕਨੀਕ ਸੀ। ਕਿੰਨਾ ਕੁ ਫਾਲਾ ਤੁਸੀਂ ਥੱਲੇ, ਕਿੰਨੀ ਡੂੰਘੀ ਕਣਕ ਕੇਰਨੀ ਆ, ਕਿੰਨੀ ਉੱਚੀ ਰੱਖਣੀ ਆ, ਜ਼ਮੀਨ ਜ਼ਿਆਦਾ ਗਿੱਲੀ ਹੈ ਤਾਂ ਉੱਚੀ ਰੱਖਣੀ ਆ, ਜੇ ਵੱਤਰ ਘੱਟ ਆ ਤਾਂ ਡੂੰਘਾ ਫਾਲਾ ਜਾਣਾ ਚਾਹੀਦਾ। ਇਹਦੀ ਸੈਟਿੰਗ ਜਿਹੜੀ ਆ ਉਹ ਵੀ ਦਿੱਤੀ ਹੋਈ ਸੀ। ਲਓ ਜੀ, ਕਿਸਾਨ ਨੇ ਡਰਿੱਲ ਲਈ ਜੇ ਖੋਲ, ਤੇ ਡਰਿੱਲ ਬੰਦ ਕਰਕੇ ਹੁਣ ਇਹਨੇ ਰੇੜੇ ਤੇ ਲੱਦ ਲੈਣੀ ਆ। ਤੇ ਉਧਰੋਂ ਜਿਹੜਾ ਹੈਗਾ ਮਸਜਿਦ ਦੇ ਵਿੱਚੋਂ ਨਮਾਜ਼ ਪੜ੍ਹਨ ਦੀ ਆਵਾਜ਼ ਵੀ ਤੁਹਾਨੂੰ ਮੱਠੀ ਮੱਠੀ ਸੁਣਾਈ ਦਿੰਦੀ ਹੋਵੇਗੀ। ਕਿੰਨਾ ਸੋਹਣਾ ਦ੍ਰਿਸ਼ ਆ ਪੰਜਾਬ ਦਾ। ਕਿਤੇ ਗੁਰਦੁਆਰਿਆਂ 'ਚੋਂ ਸਾਡੇ ਪਾਠੀ ਸਾਹਿਬਾਨ ਬੋਲਦੇ ਨੇ, ਕਿਤੇ ਮੰਦਰਾਂ ਦੀ ਆਵਾਜ਼ ਆਉਂਦੀ ਆ, ਕਿਤੇ ਮਸਜਿਦਾਂ ਦੇ ਵਿੱਚੋਂ ਮੌਲਵੀ ਸਾਹਿਬ ਜਿਹੜਾ ਉਹ ਬੋਲ ਰਹੇ ਹੁੰਦੇ ਨੇ। ਤਾਂ ਇਹਨੇ ਹੁਣ ਰੇੜੇ ਤੇ ਲੱਦ ਲੈਣਾ ਤੇ ਫਿਰ ਪਾ ਲੈਣਾ ਸੁਹਾਗਾ। ਡਰਿੱਲ ਦੇ ਅਗਲੇ ਬੰਨੇ ਜਿਹੜੀ ਆ ਲੱਕੜ ਇਹਨੇ ਫੜੀ ਹੋਈ ਆ, ਇਹਨੂੰ ਬੇਲ ਕਹਿੰਦੇ ਆ। ਤੇ ਇਵੇਂ ਹਲ ਦਾ ਫਾਲਾ ਹੁੰਦਾ ਪਿੱਛੇ, ਤੇ ਉਹਦੀ ਬੇਲ ਜਿਹੜੀ ਆ ਉਹ ਅੱਗੇ ਪੰਜਾਲੀ ਦੇ ਵਿੱਚ ਫਸਾ ਕੇ ਤੇ ਉਹਨੂੰ ਬੰਨ੍ਹ ਦਿੱਤਾ ਜਾਂਦਾ ਰੱਸਿਆਂ ਦੇ ਨਾਲ। ਲਓ ਜੀ, ਇਹ ਸੁਹਾਗਾ ਹੈ, ਛੋਟਾ ਸੁਹਾਗਾ ਜਿਹੜਾ ਹੈਗਾ ਉਹ ਬਲਦਾਂ ਦੇ ਪਿੱਛੇ ਪਾ ਕੇ ਕਿਸਾਨ ਜਿਹੜੇ ਆ ਉਹ ਸੁਹਾਗਾ ਫਿਰਦੇ ਹੁੰਦੇ ਸੀ। ਇਹ ਪੰਜਾਲੀ ਬਲਦਾਂ ਨੂੰ ਪਾਈ ਹੋਈ ਆ, ਮੈਂ ਅਗਲੇ ਸਿਰੇ ਤੋਂ ਵੀ ਦਿਖਾਵਾਂਗਾ। ਤੇ ਇਹ ਹੁਣ ਰੱਸੇ ਪਾ ਕੇ ਦੋ ਕੰਨੀਆਂ ਤੇ ਸੁਹਾਗੇ ਦੇ, ਆਹ ਦੇਖੋ ਇੰਝ ਰੱਸੇ ਪਾ ਕੇ ਇਹਨੂੰ ਬੰਨ੍ਹ ਦਿੱਤਾ ਜਾਂਦਾ ਸੀਗਾ। ਇਹ ਵਲ ਜਾਨੀ ਬਰਾਬਰ ਕਰਨ ਵਾਸਤੇ ਵਲ ਦਿੰਦੇ ਸੀ ਵੀ ਦੋਵੇਂ ਰੱਸੇ ਜਿਹੜੇ ਉਹ ਪ੍ਰੋਪਰ ਬਰਾਬਰ ਹੋ ਜਾਣ, ਤਾਂ ਕਿ ਵੱਧ ਘਾਟ ਜਿਹੜੀ ਹੈ ਨਾ ਉਹ ਨਾ ਹੋਵੇ। ਤਾਂ ਇਹ ਰੱਸੇ ਬਰਾਬਰ ਕਰਕੇ ਤੇ ਇਹ ਹੁਣ ਫੇਰ ਦੇਗਾ ਸੁਹਾਗਾ ਜਿਹੜੇ ਥਾਂ ਦੇ ਵਿੱਚ ਇਹਨੇ ਕਣਕ ਕੇਰੀ ਸੀ। ਤੇ ਆ ਜਾਓ ਤੁਸੀਂ ਅੱਗੇ ਦੇਖੋ। ਅੱਗੇ ਇਸ ਕਿਸਾਨ ਨਾਲ ਗੱਲ ਵੀ ਕਰਾਵਾਂਗੇ ਤੇ ਪੁੱਛਾਂਗੇ ਇਹਨੂੰ ਕਿ ਇੱਕ ਦਿਨ ਵਿੱਚ ਇਹਦੇ ਬਲਦ ਕਿੰਨੀ ਥਾਂ ਵਾਹ ਦਿੰਦੇ ਨੇ ਤੇ ਬਲਦਾਂ ਨੂੰ ਖਵਾਉਂਦਾ ਕੀ ਆ। ਉਹ ਸਾਰੀਆਂ ਗੱਲਾਂ ਅਖੀਰ ਤੇ ਹੋਣਗੀਆਂ। ਨਾਲ ਨਾਲ ਜੁੜੇ ਰਿਹਾ ਕਰੋ ਤੇ ਸ਼ੇਅਰ ਕਰਦੇ ਰਿਹਾ ਕਰੋ ਮਿੱਤਰੋ। ਕਿੰਨੀਆਂ ਸੋਹਣੀਆਂ ਚੀਜ਼ਾਂ ਉਸ ਪੁਰਾਤਨ ਪੰਜਾਬ ਦੀਆਂ, ਉਹਨਾਂ ਬਜ਼ੁਰਗਾਂ ਦੀਆਂ ਗੱਲਾਂ ਤੁਹਾਡੇ ਨਾਲ ਮੈਂ ਕਰਵਾਉਣਾ ਵਾ। ਹਖਾਰ ਹੋ ਗਈ ਕਰਮਾਂ ਵਾਲਿਆ। ਕਿਸਾਨ ਹੁਣ ਜਿਹੜੀ ਕਣਕ ਬੀਜੀ ਸੀ ਉਹਦੇ ਉੱਤੇ ਸੁਹਾਗਾ ਮਾਰ ਰਿਹਾ ਤੇ ਉਹਦੇ ਨਾਲ ਜਿਹੜੀ ਆ ਬਲਦਾਂ ਦੀ ਤੈਨੂੰ ਅੱਲਾ ਦਾ ਬੋਲੀ ਆ ਜਿਹਦੇ ਨਾਲ ਇਹਨਾਂ ਨੂੰ ਅੱਗੇ ਪਿੱਛੇ ਕਰਦੇ ਆ, ਉਹ ਨਾਲ ਨਾਲ ਉਹ ਬੋਲੀ ਵੀ ਬੋਲਦੇ ਆ। ਤਖਤਾ ਬਣੇ ਤਹਾਂ ਬੰਨੇ, ਤੈਨੂੰ ਅੱਲਾ ਦਾ ਆਸਰਾ ਤਹਾਂ। ਦੇਖੋ ਕਿਵੇਂ ਕਿਸਾਨ ਦੀ ਬੋਲੀ ਜਿਹੜੀ ਆ ਉਹ ਪਸ਼ੂ ਸਮਝ ਜਾਂਦੇ ਆ। ਹਟ ਰੇ, ਹਟ ਪੁੱਤ ਹਟ। ਜਿਵੇਂ ਕਹਿੰਦੇ ਨਾ, ਅੱਜ ਰੋ ਰਿਹਾ ਪੰਜਾਬ ਧਾਹਾਂ ਮਾਰ ਬੇਲੀਆ, ਮੁੱਕ ਗਈ ਤਰਿੰਜਣਾ ਚੋਂ ਚਰਖੇ ਦੀ ਘੂਕ, ਉਵੇਂ ਮੁੱਕੀ ਜਾਂਦਾ ਦਿਲਾਂ ਚੋਂ ਪਿਆਰ ਵੇਲੀਆ। ਸਾਈਡ ਤੇ ਹੋ ਜਾ, ਸਾਈਡ ਤੇ। ਪਸ਼ੂਆਂ ਦੇ ਨਾਲ ਜਿਹੜੀ ਵਾਹੀ ਆ ਕਿੰਨੀ ਔਖੀ ਹੁੰਦੀ ਸੀ। ਕਿਸ ਤਰੀਕੇ ਦੇ ਨਾਲ ਕਿਸਾਨ ਸਵੇਰੇ ਉੱਠ ਕੇ ਜਾ ਕੇ ਬਲਦਾਂ ਨਾਲ ਉਰੇ ਰੱਖ, ਤੈਨੂੰ ਖੈਰ ਹੋ ਗਈ ਸੋਹਣੇ ਲਾਲ ਨੂੰ। ਉਸ ਤੋਂ ਬਾਅਦ ਪਾਣੀ ਦੇ ਕੋਈ ਪ੍ਰਬੰਧ ਨਹੀਂ ਸੀ ਹੁੰਦੇ, ਜਾਂ ਬਰਸਾਤਾਂ ਤੇ ਆਸਰਾ ਹੁੰਦਾ ਸੀ ਤੇ ਜਾਂ ਖੂਹਾਂ ਦਾ ਆਸਰਾ ਕਿਸਾਨੀ ਨੂੰ ਹੁੰਦਾ ਸੀਗਾ। ਅੱਜ ਕੱਲ੍ਹ ਮੋਟਰਾਂ ਵੀ ਆ ਗਈਆਂ, ਟਰੈਕਟਰ ਵੀ ਆ ਗਏ, ਕਿਸਾਨੀ ਸੌਖੀ ਹੋ ਗਈ ਆ।
ਠੱਠ ਇਹ ਪੁਰਾਣੀ ਕਿਸਾਨੀ ਦਾ ਇੱਕ ਰੂਪ ਜਿਹੜਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੁਰਾਣੇ ਕਿਸਾਨ ਜਿਹੜੇ ਆ ਉਹ ਕਿੰਨੀ ਮਿਹਨਤ ਕਰਦੇ ਹੁੰਦੇ ਸੀਗੇ ਤੇ ਕਿੰਨੀ ਮਿਹਨਤ ਕਰਨ ਤੋਂ ਬਾਅਦ ਖੈਰ ਹੋ ਗਈ ਰੋਟੀ ਉਹਨਾਂ ਦੇ ਬੱਚਿਆਂ ਨੂੰ ਨਸੀਬ ਹੁੰਦੀ ਸੀ। ਆ ਰੱਖ ਲਾ ਤੈਨੂੰ ਅੱਲਾ ਦਾ ਆਸਰਾ ਤਹਾਂ ਤੱਤਾ ਬਣੇ। ਸੋ ਇਹ ਆ ਉਹ ਪੁਰਾਣੀ ਖੇਤੀ ਕਰਨ ਦੇ ਤਰੀਕੇ ਜਿਹੜੇ ਤੁਹਾਨੂੰ ਅਸੀਂ ਦਿਖਾਏ ਆ। ਮੈਨੂੰ ਲੱਗਦਾ ਕਿ ਸਾਡਾ ਇਹ ਤੁਹਾਨੂੰ ਬਹੁਤ ਚੰਗਾ ਲੱਗਾ ਹੋਊਗਾ ਤੇ ਤੁਸੀਂ ਇਸ ਨੂੰ ਪੂਰਾ ਇੰਜੋਏ ਕੀਤਾ ਹੋਊਗਾ ਤੇ ਬੱਚਿਆਂ ਨੂੰ ਵੀ ਪਤਾ ਲੱਗਾ ਹੋਊਗਾ ਕਿ ਕਿਸਾਨ ਜਿਹੜੇ ਆ ਉਹ ਕਿਸ ਤਰੀਕੇ ਦੇ ਨਾਲ ਪੁਰਾਣੇ ਸਮਿਆਂ ਦੇ ਵਿੱਚ ਖੇਤੀ ਕਰਦੇ ਸੀ, ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ, ਤੇ ਕਿਵੇਂ ਉਹ ਕਣਕਾਂ ਬੀਜਦੇ ਸੀਗੇ। ਔਰ ਤੈਨੂੰ ਕਰਮਾਂ ਵਾਲਿਆ ਖੈਰ ਹੋ ਗਈ ਉਰੇ। ਕੱਲੀ ਕਣਕ ਹੀ ਨਹੀਂ, ਜਦੋਂ ਕਿਤੇ ਝੋਨੇ ਦੀ ਫਸਲ ਜਦੋਂ ਬੀਜੀ ਜਾਂਦੀ ਸੀ ਉਦੋਂ ਜਿਹੜਾ ਰਫੱਡ ਮਾਰੀਦਾ ਸੀ, ਕੱਦੂ ਕਰੀਦਾ ਸੀ, ਉਹ ਵੀ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਹੀ ਕਿਸਾਨ ਸੁਹਾਗਾ ਉਹਦੇ ਚ ਮਾਰਦੇ ਸੀ, ਹਲ ਮਾਰਦੇ ਸੀ। ਤੇ ਅੱਜ ਕਣਕ ਦੀ ਬਿਜਾਈ ਆ, ਸੋ ਤੁਸੀਂ ਦੇਖਿਆ ਕਿ ਕਰਮਾਂ ਵਾਲਿਆ ਤਹਾਂ ਉਹਨੇ ਆਪਣਾ ਸੁਹਾਗਾ ਜਿਹੜਾ ਫਾਈਨਲ ਕਰ ਲਿਆ। ਆ ਜਾ ਉਰੇ। ਕਿੰਨੇ ਸਬਰ ਦੇ ਨਾਲ ਦੇਖੋ ਤੁਸੀਂ ਪਸ਼ੂ ਜਿਹੜੇ ਆ ਉਹਨਾਂ ਨੂੰ ਪਤਾ ਹੈ ਕਿ ਸਾਰਾ ਕੰਮ ਮੁਕਾ ਕੇ ਹੀ ਸਾਨੂੰ ਜਿਹੜਾ ਹੈਗਾ ਵੇਲ ਮਿਲਣੀ ਆ, ਛੁੱਟੀ ਮਿਲਣੀ ਆ। ਤਾਂ ਇਹ ਕਿਸਾਨ ਜਿਹੜੇ ਆ ਇੱਕ ਵੱਖਰੀ ਕਿਸਮ ਦੀ ਖੁਰਾਕ ਵੀ ਇਹਨਾਂ ਨੂੰ ਦਿੰਦੇ ਆ। ਜਿਵੇਂ ਜਿਵੇਂ ਮੌਸਮ ਬਦਲਦਾ ਉਵੇਂ ਉਵੇਂ ਇਹਨਾਂ ਬਲਦਾਂ ਨੂੰ ਤੇਲ ਜਾਂ ਹੋਰ ਵੱਖਰੀਆਂ ਕੌੜੀਆਂ ਕਸੈਲੀਆਂ ਚੀਜ਼ਾਂ ਵੀ ਦਿੰਦੇ ਆ ਤਾਂ ਕਿ ਇਹਨਾਂ 'ਚ ਤਾਕਤ ਬਣੀ ਰਵੇ। ਹੁਣ ਕਰਦੇ ਕਿਸਾਨ ਨਾਲ ਗੱਲ ਤੇ ਆ ਜਾਓ, ਸੁਣੋ ਤੁਸੀਂ ਕਿਸਾਨ ਕੀ ਕਹਿੰਦਾ, ਕਿੰਨੀ ਇਹਨਾਂ ਤੋਂ ਆਮਦਨ ਆ ਤਾਂ ਕਿੰਨੀ ਪੈਲੀ ਵਾਹੁੰਦਾ। ਆ ਜਾਓ ਸੁਣੋ। 45। ਅੱਛਾ, ਤੇ ਇਹਦੇ ਸਾਈਡਾਂ ਤੇ ਕਿੱਲੀਆਂ ਹੀ ਠੋਕੀਆਂ ਉਹਨਾਂ ਨੂੰ ਅਰਲੀਆਂ ਅਰਲੀ ਕਹਿੰਦੇ ਜੀ। ਹਾਂਜੀ। ਅੱਛਾ ਚਲੋ ਲਾ ਬਸ ਖੋਲ ਲਓ ਤੁਸੀਂ। ਅੱਲਾ ਵਾਰਸ। ਤੇ ਸਾਰੇ ਦਿਨ ਚ ਕਿਸਾਨ ਜੇ ਹਲ ਵਾਵੇ ਤੇ ਕਿੰਨੀ ਪੈਲੀ ਵਾਹ ਲੈਂਦਾ? ਆ ਡਰਿਲ ਦਾ ਕਿ ਜਾਂ ਆਪਣਾ ਇਕੱਲਾ ਹਲ ਕਿਲਾ ਬਾਲ ਲੈਂਦਾ ਬੰਦਾ। 1 ਕਿੱਲਾ ਵਗ ਜਾਂਦਾ? ਹਾਂਜੀ, ਕਿਲਾ ਬਾਹ ਕੇ ਸੁਹਾਗ ਲੈਂਦਾ। ਤੇ ਪਸ਼ੂ ਥੱਕਦੇ ਨਹੀਂ ਜੀ? ਥੱਕਦੇ ਇਹਨਾਂ ਨੂੰ ਗੁਜਾਬ ਵੀ ਪੂਰੀ ਦੇਣੀ ਪੈਂਦੀ ਹੈ ਨਾ। ਅੱਛਾ ਜੀ। ਹਾਂਜੀ। ਤੇ ਖੁਰਾਕ ਦੂਜੇ ਪਸ਼ੂਆਂ ਨੂੰ ਵੱਖਰੀ ਦਿੰਦੇ ਹੋ? ਹਾਂਜੀ, ਇਹਨਾਂ ਨੂੰ ਇਹ ਆਪਣਾ ਘੇ ਦੇਈਦਾ, ਵਿੱਚ ਹਾਲੋਂ ਪਾ ਕੇ ਤੇ ਕਾੜ ਕੇ ਗੁੜ ਪਾ ਕੇ ਦੇਈਦਾ। ਅੱਛਾ, ਇਹ ਦੂਜੇ ਪਸ਼ੂਆਂ ਨੂੰ ਵੱਖਰਾ ਦਿੰਦੇ ਹੋ ਰਸਮ? ਹਾਂ, ਜੋ ਉਹਨਾਂ ਨੂੰ ਦੂਸਰਾ ਉਹਦੀ ਮੰਮਣੀ ਹੁੰਦੀ ਆ ਜਾਂ ਆਪਣਾ ਖਾਲ ਬੰਡਾ ਜੇ ਉਹ। ਤੇ ਤੁਸੀਂ ਇਹਨਾਂ ਨਾਲ ਕਿੰਨੀ ਥਾਂ ਵਾਹੁੰਦੇ ਹੋ ਹਰ ਸਾਲ? ਹਰ ਸਾਲ ਤਾਂ ਮਾਸ਼ਾਅੱਲਾ ਇਹਨਾਂ ਦਾ ਅਸੀਂ ਤਾਂ ਕਿੱਲਿਆਂ ਦੇ ਕਿੱਲੇ ਘੇਰ ਲਈ ਦੇ ਕਣਕ ਦੇ। ਅੱਛਾ ਜੀ। ਅੱਜ ਵੀ 6-7 ਕਨਾਲ ਥਾਂ ਘੇਰਿਆ, ਉਹਦਾ ਕਿੱਲਾ ਵੀ ਘੇਰ ਲਈਦਾ, 2 ਕਿੱਲੇ ਵੀ ਕੱਢ ਲਈਦੇ ਇੱਕ ਜਗ੍ਹਾ ਹੋਵੇ ਤਾਂ। ਅੱਛਾ, ਕਿਰਾਏ ਤੇ ਕਰਦੇ ਹੋ ਕਿ ਆਪਦੀ ਵਾਹੁੰਦੇ ਹੋ? ਆਪਣੀ ਵੀ ਵਾਹੁੰਦੇ ਆ ਤੇ ਕਿਰਾਏ ਤੇ ਵੀ ਕਰਦੇ ਆ। ਕਿਰਾਇਆ ਕੀ ਰੇਟ ਲੈਂਦੇ ਹੋ ਕਿੱਲਾ ਜੇ ਵਾਹੁੰਦੇ ਹੋ ਤਾਂ ਬੀਜਦੇ ਹੋ ਤਾਂ? ਕਿੱਲੇ ਦੀ 1000 ਰੁਪਇਆ, ਆਪਣਾ ਵਿਗੇ ਦੀ 1000 ਰੁਪਇਆ ਚੱਲਦੀ ਹੈ ਟਰੈਕਟਰ ਵਾਲੀ ਵਾਹੀ ਆ। ਵਾਹੀ? ਹਾਂਜੀ। ਤੇ ਬਿਜਾਈ ਜਿਹੜੀ ਇਹਦੀ ਹੈਗੀ ਆ ਆਪਣਾ 3000 ਰੁਪਇਆ। 3000 ਕਿੱਲੇ ਦਾ। ਅੱਛਾ ਬਮਾਏ ਸੁਹਾਗਾ ਵਿੱਚ ਹੀ। ਅੱਛਾ, ਨਾਲ ਕਿਰਾਇਆ ਵੀ ਕਰ ਲੈਂਦੇ ਹੋ? ਨਾਲ ਕਿਰਾਏ ਦਾ ਆ ਵੀ ਕਿਰਾਏ ਦਾ ਕੀਤਾ। ਅੱਛਾ, ਇਹ ਵੀ ਕਿਰਾਏ ਦਾ ਸੀ? ਇਹ ਵੀ ਕਿਰਾਏ ਦਾ। ਠੀਕ ਹੈ ਜੀ, ਥੈਂਕ ਯੂ। ਆਪਣੀ ਜਾਤੀ ਜ਼ਮੀਨ ਕੋਈ ਨਹੀਂ ਹੈਗੀ। ਅੱਛਾ, ਮਿਹਨਤ ਆਪਣੀ ਕਰਦੇ ਪਏ। ਮਿਹਨਤ ਕਰਦੇ ਹੋ ਤੁਸੀਂ? ਮਿਹਨਤ ਕਰਦੇ। ਚਲੋ ਵਧੀਆ। ਟਰੈਕਟਰ ਆ ਗਏ ਤੇ ਟਰੈਕਟਰਾਂ ਨਾਲ ਤੁਹਾਨੂੰ ਫਰਕ ਨਹੀਂ ਪਿਆ? ਫਿਰ ਟਰੈਕਟਰ ਆਪਦਾ ਕੰਮ ਕਰਨ ਲੱਗ ਗਏ ਤੇ ਇਹਨਾਂ ਨੂੰ ਕੰਮ ਘੱਟ ਨਹੀਂ ਗਿਆ ਇਹਨਾਂ ਦਾ? ਇਹਨਾਂ ਦਾ ਕੰਮ ਬਹੁਤ ਆ ਜੇ ਕਰਨਾ ਹੋਵੇ ਤਾਂ। ਇਹ ਮੁੱਕਦਾ ਹੀ ਨਹੀਂ। ਲੋਕੀ ਇੱਥੇ ਜਰਾ ਪੈਸੇ ਤੋਂ ਥੋੜੇ ਨਾ ਫਿਰ ਗੇੜੇ ਉਨੇ ਲਵਾਉਂਦੇ ਜਿੰਨੇ ਮਾਂ ਜਿਹੜੇ ਡਰੇਲ ਦੇ ਹੁੰਦੇ ਆ। ਅੱਛਾ ਜੀ। ਉਹ ਇਸ ਕਰਕੇ ਥੋੜਾ ਜਿਹਾ ਕੰਮ ਘਟਾਇਆ। ਜਿਹੜਾ ਪੈਸੇ ਦੇਵੇ ਨਗਦ ਉਹਦਾ ਕਰ ਦਈਦਾ। ਕੁਛ ਨਹੀਂ ਚੱਲਦਾ ਬੰਦਾ। ਕਦੀ ਕਿਸਾਨ ਨੂੰ ਤੁਸੀਂ ਆਪਦੇ ਜਾਨਵਰਾਂ ਦੇ ਨਾਲ ਗੱਲਾਂ ਕਰਦੇ ਸੁਣਿਆ? ਜੇ ਨਹੀਂ ਸੁਣਿਆ ਤਾਂ ਅੱਜ ਸੁਣ ਲਓ। ਦੇਖੋ ਕਿਸਾਨ ਕਿਵੇਂ ਆਪਣੇ ਬਲਦਾਂ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦਾ। ਤੱਤਾ ਪੈਰ ਉੱਪਰ ਹੇਠਾਂ ਇਹ ਕਿਵੇਂ ਗੱਲਾਂ ਕਰਦਾ ਤੇ ਕਿਵੇਂ ਸਮਝਦੇ ਨੇ, ਦੇਖੋ ਸਾਰੀ ਸਟੋਰੀ। ਲੈਲਪੁਰ ਦਾ ਨਾਂ ਜੱਗੇ ਜੱਟ ਨਾਲ ਜੁੜਿਆ। ਜੱਗੇ ਮਾਰਿਆ ਲੈਲਪੁਰ ਡਾਕਾ। ਅੱਜ ਤੁਹਾਨੂੰ ਫਿਰ ਲੈਲਪੁਰ ਲੈ ਕੇ ਆਏ ਆ। ਲਹਿੰਦੇ ਪੰਜਾਬ ਦੇ ਲੈਲਪੁਰ ਦਾ ਇਹ ਪਿੰਡ ਆ ਚੀਚਾ 254। ਚੀਚਾ ਪਿੰਡ ਫੈਸਲਾਬਾਦੋਂ ਤੁਰੀਏ ਤਾਂ ਉਕਾੜੇ ਤੇ ਸਮੁੰਦਰੀ ਨੂੰ ਜਿਹੜੀ ਸੜਕ ਜਾਂਦੀ ਆ ਉਹਦੇ ਬਿਲਕੁਲ ਉੱਪਰ ਆ। ਤਾਂ ਇਸ ਪਿੰਡ ਦੇ ਵਿੱਚ ਆਪਾਂ ਇਸ ਕਿਸਾਨ ਦੇ ਨਾਲ ਕਰਾਂਗੇ ਗੱਲਾਂ ਬਾਤਾਂ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਕਿਵੇਂ ਹੁੰਦੀ ਸੀ ਪੁਰਾਣੀ ਖੇਤੀ। ਨਾਲੇ ਕਣਕ ਬੀਜਾਂਗੇ ਤੇ ਫਿਰ ਮਾਰਾਂਗੇ ਸੁਹਾਗਾ। ਆਜੋ ਮੇਰੇ ਨਾਲ।
ਸੁਣ ਕੁੱਕੜ ਦੀ ਬਾਂਗ ਨੂੰ ਜਾਗ ਪਏ ਕਿਰਸਾਨ, ਹੱਥੀਂ ਦੰਦਲ ਦਾਤੀਆਂ ਖੇਤਾਂ ਦੇ ਵੱਲ ਜਾਣ, ਚਿੜੀ ਚੂਕਦੀ ਟਹਿਣੀਏ ਨੈਣਾ ਵਿੱਚ ਖੁਮਾਰ, ਸਾਂ ਸਾਂ ਕਰਦੀ ਸਿਰਾਂ ਤੋਂ ਉੱਡ ਜਾਂਦੀ ਕੋਈ ਡਾਰ। ਅੱਜ ਦੇ ਤਕਨੀਕੀ ਯੁੱਗ ਦੇ ਵਿੱਚ ਕਿਸਾਨ ਟਰੈਕਟਰ ਲੈ ਕੇ ਸੈਂਕੜੇ ਏਕੜ ਪੈਲੀ ਵਾਹ ਕੇ ਸ਼ਾਮ ਨੂੰ ਘਰੇ ਆ ਜਾਂਦਾ ਹੈ, ਪਰ ਉਦੋਂ ਇੱਕ ਹੀ ਹਲ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਸਾਂ ਅੱਧਾ ਕਿੱਲਾ ਜ਼ਮੀਨ ਵਾਹੀ ਜਾਂਦੀ ਸੀ। ਆਜੋ ਦੇਖੋ ਤੁਸੀਂ ਕਿੰਨੇ ਪਿਆਰ ਦੇ ਨਾਲ ਕਿਸਾਨ ਬਲਦਾਂ ਨਾਲ ਗੱਲਾਂ ਕਰਦਾ ਹੈ। ਕਣਕ ਬੀਜਣ ਲਈ ਜ਼ਮੀਨ ਪਹਿਲਾਂ ਤਿਆਰ ਕੀਤੀ ਹੋਈ ਆ, ਤਾਂ ਡਰਿੱਲ ਦੇ ਨਾਲ 4 ਪੋਰੀਆਂ ਨੇ, 4 ਓਰਾਂ ਨੇ ਡਰਿੱਲ ਦੀਆਂ, ਉਹਦੇ ਨਾਲ ਕਣਕ ਬੀਜਦਾ ਪਿਆ ਵਾ। ਦੇਖੋ ਸਾਡੇ ਇਹ ਚੀਜ਼ਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ ਕਿਤੇ ਵੀ ਸਾਨੂੰ ਇਹ ਦੇਖਣ ਲਈ ਨਹੀਂ ਮਿਲਦਾ ਕਿ ਬਲਦਾਂ ਨਾਲ ਖੇਤੀ ਅੱਜ ਵੀ ਹੁੰਦੀ ਹੋਵੇ। ਤਾਂ ਡਰਿੱਲ ਤੋਂ ਬਾਅਦ ਕਣਕ ਕੇਰਨ ਤੋਂ ਬਾਅਦ ਸੁਹਾਗਾ ਫੇਰਿਆ ਜਾਊਗਾ। ਬਲਦਾਂ ਦੀ ਵਾਹੀ ਜਿਹੜੀ ਆ ਉਹ ਕਿੰਨੀ ਔਖੀ ਹੁੰਦੀ ਆ, ਜਿੱਥੇ ਪਸ਼ੂ ਔਖੇ ਹੁੰਦੇ ਉੱਥੇ ਨਾਲ ਕਿਸਾਨ ਨੂੰ ਵੀ ਜਿਹੜਾ ਹੈਗਾ ਪੂਰੀ ਮੁਸ਼ੱਕਤ ਕਰਨੀ ਪੈਂਦੀ ਆ। ਇਹ ਡਰਿੱਲ ਦੇ ਨਾਲ ਕਣਕ ਦੀ ਬਿਜਾਈ ਹੋ ਰਹੀ ਆ, ਤੇ ਇਹ ਪਹਿਲਾਂ ਇਸੇ ਤਰੀਕੇ ਦੇ ਨਾਲ ਬਲਦਾਂ ਦੇ ਨਾਲ ਝੋਟਿਆਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ। ਤੇ ਜਿਹੜੇ ਕਿਸਾਨ ਆ ਉਹ ਸਵੇਰੇ ਤੜਕੇ ਉੱਠ ਕੇ ਕੁੱਕੜ ਦੀ ਬਾਂਗ ਦੇ ਨਾਲ ਕਿਸਾਨ ਉੱਠਦਾ ਸੀਗਾ ਤੇ ਆਪਣੇ ਖੇਤਾਂ 'ਚ ਜਾ ਕੇ ਵਾਹੀ ਕਰਦਾ ਸੀਗਾ। ਸੋ ਇਹ ਵੇਖੋ ਤੁਸੀਂ ਅੱਜ ਵੀ ਬੜੇ ਸਮਿਆਂ ਬਾਅਦ ਅੱਜ ਡਰਿੱਲ ਵੇਖਣ ਨੂੰ ਮਿਲੀ ਆ ਕਿ ਡਰਿੱਲ ਦੇ ਨਾਲ ਉਹ ਵੀ ਪਸ਼ੂਆਂ ਦੇ ਨਾਲ ਜਿਹੜੀ ਹੈਗੀ ਆ ਖੇਤੀ ਉਹ ਕਿਸਾਨ ਕਰ ਰਹੇ ਆ। ਕਿਸਾਨ ਆਪਣੇ ਪਸ਼ੂਆਂ ਦੇ ਨਾਲ ਜਿਹੜੀਆਂ ਗੱਲਾਂ ਕਰ ਰਿਹਾ, ਜਿਹੜਾ ਉਹਨਾਂ ਨੂੰ ਇਸ਼ਾਰੇ ਕਰ ਰਿਹਾ, ਇਹ ਰਮਜ਼ਾਂ ਜਿਹੜੀਆਂ ਕਿਸਾਨ ਦੀਆਂ ਸਿਰਫ ਉਹਦੇ ਪਸ਼ੂ ਸਮਝ ਸਕਦੇ ਆ। ਜਿਵੇਂ ਤੱਤਾ ਤੱਤਾ, ਪੈਰ ਪੈਰ, ਹੇਠਾਂ ਹੇਠਾਂ ਕਹੀ ਜਾਂਦਾ, ਕਦੀ ਕਹਿੰਦਾ ਉੱਪਰ ਚੱਲ, ਵੱਟ ਵਾਲੇ ਪਾਸੇ ਨਹੀਂ ਜਾਣਾ, ਵੱਟ ਤੋਂ ਥੱਲੇ ਕਿਵੇਂ ਰਹਿਣਾ, ਸਿੱਧਾ ਤੁਰਨਾ, ਠੀਕ ਹੈ ਜੀ। ਉੱਪਰਲੇ ਦੇ ਇਸ਼ਾਰੇ ਵੱਖਰੇ ਆ, ਹੇਠਲੇ ਬਲਦ ਯਾਨੀ ਖੱਬੇ ਪਾਸੇ ਵਾਲੇ ਦੇ ਵੱਖਰੇ ਆ, ਸੱਜੇ ਪਾਸੇ ਵਾਲੇ ਦੇ ਇਸ਼ਾਰੇ ਵੱਖਰੇ ਆ। ਜਦੋਂ ਉਹਨੂੰ ਇਸ਼ਾਰਾ ਕਰਦਾ ਤਾਂ ਉਹ ਬਲਦ ਆਪਦੇ ਵਾਲੇ ਪਾਸੇ ਖਿੱਚਦਾ, ਜਦੋਂ ਹੇਠਲੇ ਨੂੰ ਇਸ਼ਾਰਾ ਕਰਦਾ ਤਾਂ ਹੇਠਲਾ ਬਲਦ ਆਪਦੇ ਵਾਲੇ ਪਾਸੇ ਖਿੱਚਦਾ ਤੇ ਪਰਲਾ ਘੁੰਮ ਕੇ ਗੇੜਾ ਲੈ ਆਉਂਦਾ। ਪਰਲੇ ਬਲਦ ਨੂੰ ਉੱਪਰ ਵਾਲਾ, ਉੱਤੇ ਵਾਲਾ ਬਲਦ ਕਹਿੰਦੇ। ਜਿਹੜਾ ਤਗੜਾ ਬਲਦ ਹੁੰਦਾ ਜਾਂ ਸਿਆਣਾ ਬਲਦ ਹੁੰਦਾ ਉਹਨੂੰ ਉੱਤੇ ਵਾਲੇ ਪਾਸੇ ਲਾਉਂਦੇ ਆ, ਕਿਉਂਕਿ ਗੇੜਾ ਖੱਬੇ ਪਾਸੇ ਨੂੰ ਮੁੜਨਾ ਹੁੰਦਾ। ਇਸ ਕਰਕੇ ਸੱਜੇ ਪਾਸੇ ਜਿਹੜਾ ਬਲਦ ਲੱਗਦਾ ਉਹ ਤਗੜਾ ਬਲਦ ਜਿਹੜਾ ਹੁੰਦਾ ਜ਼ੋਰ 'ਚ ਉਹਨੂੰ ਲਾਉਂਦੇ ਆ। ਉਹਦਾ ਜ਼ੋਰ ਜ਼ਿਆਦਾ ਲੱਗਦਾ, ਜਦੋਂ ਉੱਤੋਂ ਦੀ ਘੁੰਮ ਕੇ ਆਉਂਦਾ ਉਹਨੂੰ ਘੇਰਾ ਵੀ ਜ਼ਿਆਦਾ ਪੈਂਦਾ, ਕਿਉਂਕਿ ਹੇਠਲੇ ਨੇ ਨਾਲ ਹੀ ਮੁੜ ਪੈਣਾ, ਉੱਪਰਲੇ ਨੇ ਉੱਪਰ ਦੀ ਘੁੰਮ ਕੇ ਉਹਨੂੰ ਘੇਰਾ ਵੀ ਜ਼ਿਆਦਾ ਪੈਣਾ। ਸੋ ਇਹ ਕਈ ਤਰ੍ਹਾਂ ਦੀਆਂ ਜਿਹੜੀਆਂ ਹੈਗੇ ਸੀ ਕੰਮਕਾਰ, ਜਾਂ ਕਈ ਤਰ੍ਹਾਂ ਦੇ ਇਹਨਾਂ ਨੂੰ ਪਸ਼ੂਆਂ ਨੂੰ ਬੁਲਾਉਣ ਦੇ, ਪਸ਼ੂਆਂ ਨੂੰ ਸਮਝਾਉਣ ਦੇ ਕਈ ਸ਼ਬਦ ਸੀ ਉਹਨਾਂ ਸਮੇਂ, ਜੋ ਸਾਰੇ ਹੁਣ ਗਵਾ ਚੁੱਕਿਆ। ਇਹ ਵੀਡੀਓ ਜਿਹੜੀ ਆ ਇਹ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ, ਅਤੇ ਉਹਦੇ ਨਾਲ ਨਾਲ ਬਜ਼ੁਰਗਾਂ ਨੂੰ ਵੀ ਦਿਖਾਇਓ। ਆਪਦਾ ਪੁਰਾਣਾ ਪੰਜਾਬ ਦੇਖ ਕੇ ਉਹ ਖੁਸ਼ ਹੋਣਗੇ, ਤੇ ਅੱਗੇ ਵੀ ਨਾਲ ਤੁਸੀਂ ਦੇਖੀ ਜਾਓ। ਅਖੀਰ ਤੇ ਆਪਾਂ ਇਸ ਵੀਰ ਨਾਲ ਗੱਲ ਵੀ ਕਰਾਂਗੇ ਕਿ ਇਹ ਦਿਹਾੜੀ 'ਚ ਕਿੰਨੀ ਪੈਲੀ ਵਾਹ ਲੈਂਦਾ, ਤਾਂ ਕੀ ਇਹ ਕਿਰਾਇਆ ਵੀ ਕਰਦਾ, ਜੇ ਕਿਰਾਇਆ ਕਰਦਾ ਤੇ ਉਹ ਕਿੰਨਾ ਆ, ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਬਸ ਤੁਸੀਂ ਮੇਰੇ ਨਾਲ ਜੁੜੇ ਰਹੋ ਅਖੀਰ ਤੱਕ। ਆ ਜਾਓ। ਜਿਵੇਂ ਹੁਣ ਦੇ ਤਕਨੀਕੀ ਯੁੱਗ ਦੇ ਵਿੱਚ ਡਰਿੱਲ ਨੂੰ ਉੱਚਾ ਨੀਵਾਂ ਕੀਤਾ ਜਾਂਦਾ ਹੈ, ਉਵੇਂ ਇਹ ਜਿਹੜੀਆਂ ਡਰਿੱਲਾਂ ਹੈ ਇਹਨਾਂ ਨੂੰ ਵੀ ਉੱਚਾ ਨੀਵਾਂ ਕਰਨ ਦੀ ਤਕਨੀਕ ਸੀ। ਕਿੰਨਾ ਕੁ ਫਾਲਾ ਤੁਸੀਂ ਥੱਲੇ, ਕਿੰਨੀ ਡੂੰਘੀ ਕਣਕ ਕੇਰਨੀ ਆ, ਕਿੰਨੀ ਉੱਚੀ ਰੱਖਣੀ ਆ, ਜ਼ਮੀਨ ਜ਼ਿਆਦਾ ਗਿੱਲੀ ਹੈ ਤਾਂ ਉੱਚੀ ਰੱਖਣੀ ਆ, ਜੇ ਵੱਤਰ ਘੱਟ ਆ ਤਾਂ ਡੂੰਘਾ ਫਾਲਾ ਜਾਣਾ ਚਾਹੀਦਾ। ਇਹਦੀ ਸੈਟਿੰਗ ਜਿਹੜੀ ਆ ਉਹ ਵੀ ਦਿੱਤੀ ਹੋਈ ਸੀ। ਲਓ ਜੀ, ਕਿਸਾਨ ਨੇ ਡਰਿੱਲ ਲਈ ਜੇ ਖੋਲ, ਤੇ ਡਰਿੱਲ ਬੰਦ ਕਰਕੇ ਹੁਣ ਇਹਨੇ ਰੇੜੇ ਤੇ ਲੱਦ ਲੈਣੀ ਆ। ਤੇ ਉਧਰੋਂ ਜਿਹੜਾ ਹੈਗਾ ਮਸਜਿਦ ਦੇ ਵਿੱਚੋਂ ਨਮਾਜ਼ ਪੜ੍ਹਨ ਦੀ ਆਵਾਜ਼ ਵੀ ਤੁਹਾਨੂੰ ਮੱਠੀ ਮੱਠੀ ਸੁਣਾਈ ਦਿੰਦੀ ਹੋਵੇਗੀ। ਕਿੰਨਾ ਸੋਹਣਾ ਦ੍ਰਿਸ਼ ਆ ਪੰਜਾਬ ਦਾ। ਕਿਤੇ ਗੁਰਦੁਆਰਿਆਂ 'ਚੋਂ ਸਾਡੇ ਪਾਠੀ ਸਾਹਿਬਾਨ ਬੋਲਦੇ ਨੇ, ਕਿਤੇ ਮੰਦਰਾਂ ਦੀ ਆਵਾਜ਼ ਆਉਂਦੀ ਆ, ਕਿਤੇ ਮਸਜਿਦਾਂ ਦੇ ਵਿੱਚੋਂ ਮੌਲਵੀ ਸਾਹਿਬ ਜਿਹੜਾ ਉਹ ਬੋਲ ਰਹੇ ਹੁੰਦੇ ਨੇ। ਤਾਂ ਇਹਨੇ ਹੁਣ ਰੇੜੇ ਤੇ ਲੱਦ ਲੈਣਾ ਤੇ ਫਿਰ ਪਾ ਲੈਣਾ ਸੁਹਾਗਾ। ਡਰਿੱਲ ਦੇ ਅਗਲੇ ਬੰਨੇ ਜਿਹੜੀ ਆ ਲੱਕੜ ਇਹਨੇ ਫੜੀ ਹੋਈ ਆ, ਇਹਨੂੰ ਬੇਲ ਕਹਿੰਦੇ ਆ। ਤੇ ਇਵੇਂ ਹਲ ਦਾ ਫਾਲਾ ਹੁੰਦਾ ਪਿੱਛੇ, ਤੇ ਉਹਦੀ ਬੇਲ ਜਿਹੜੀ ਆ ਉਹ ਅੱਗੇ ਪੰਜਾਲੀ ਦੇ ਵਿੱਚ ਫਸਾ ਕੇ ਤੇ ਉਹਨੂੰ ਬੰਨ੍ਹ ਦਿੱਤਾ ਜਾਂਦਾ ਰੱਸਿਆਂ ਦੇ ਨਾਲ। ਲਓ ਜੀ, ਇਹ ਸੁਹਾਗਾ ਹੈ, ਛੋਟਾ ਸੁਹਾਗਾ ਜਿਹੜਾ ਹੈਗਾ ਉਹ ਬਲਦਾਂ ਦੇ ਪਿੱਛੇ ਪਾ ਕੇ ਕਿਸਾਨ ਜਿਹੜੇ ਆ ਉਹ ਸੁਹਾਗਾ ਫਿਰਦੇ ਹੁੰਦੇ ਸੀ। ਇਹ ਪੰਜਾਲੀ ਬਲਦਾਂ ਨੂੰ ਪਾਈ ਹੋਈ ਆ, ਮੈਂ ਅਗਲੇ ਸਿਰੇ ਤੋਂ ਵੀ ਦਿਖਾਵਾਂਗਾ। ਤੇ ਇਹ ਹੁਣ ਰੱਸੇ ਪਾ ਕੇ 2 ਕੰਨੀਆਂ ਤੇ ਸੁਹਾਗੇ ਦੇ, ਆਹ ਦੇਖੋ ਇੰਝ ਰੱਸੇ ਪਾ ਕੇ ਇਹਨੂੰ ਬੰਨ੍ਹ ਦਿੱਤਾ ਜਾਂਦਾ ਸੀਗਾ। ਇਹ ਵਲ ਜਾਨੀ ਬਰਾਬਰ ਕਰਨ ਵਾਸਤੇ ਵਲ ਦਿੰਦੇ ਸੀ ਵੀ ਦੋਵੇਂ ਰੱਸੇ ਜਿਹੜੇ ਉਹ ਪ੍ਰੋਪਰ ਬਰਾਬਰ ਹੋ ਜਾਣ, ਤਾਂ ਕਿ ਵੱਧ ਘਾਟ ਜਿਹੜੀ ਹੈ ਨਾ ਉਹ ਨਾ ਹੋਵੇ। ਤਾਂ ਇਹ ਰੱਸੇ ਬਰਾਬਰ ਕਰਕੇ ਤੇ ਇਹ ਹੁਣ ਫੇਰ ਦੇਗਾ ਸੁਹਾਗਾ ਜਿਹੜੇ ਥਾਂ ਦੇ ਵਿੱਚ ਇਹਨੇ ਕਣਕ ਕੇਰੀ ਸੀ। ਤੇ ਆ ਜਾਓ ਤੁਸੀਂ ਅੱਗੇ ਦੇਖੋ, ਅੱਗੇ ਇਸ ਕਿਸਾਨ ਨਾਲ ਗੱਲ ਵੀ ਕਰਾਵਾਂਗੇ ਤੇ ਪੁੱਛਾਂਗੇ ਇਹਨੂੰ ਕਿ ਇੱਕ ਦਿਨ ਵਿੱਚ ਇਹਦੇ ਬਲਦ ਕਿੰਨੀ ਥਾਂ ਵਾਹ ਦਿੰਦੇ ਨੇ।
ਤੇ ਬਲਦਾਂ ਨੂੰ ਖਵਾਉਂਦਾ ਕੀ ਆ, ਉਹ ਸਾਰੀਆਂ ਗੱਲਾਂ ਅਖੀਰ ਤੇ ਹੋਣਗੀਆਂ। ਨਾਲ ਨਾਲ ਜੁੜੇ ਰਿਹਾ ਕਰੋ ਤੇ ਸ਼ੇਅਰ ਕਰਦੇ ਰਿਹਾ ਕਰੋ ਮਿੱਤਰੋ। ਕਿੰਨੀਆਂ ਸੋਹਣੀਆਂ ਚੀਜ਼ਾਂ ਉਸ ਪੁਰਾਤਨ ਪੰਜਾਬ ਦੀਆਂ, ਉਹਨਾਂ ਬਜ਼ੁਰਗਾਂ ਦੀਆਂ ਗੱਲਾਂ ਤੁਹਾਡੇ ਨਾਲ ਮੈਂ ਕਰਵਾਉਣਾ ਵਾ। ਤੱਤਾ ਬਣੇ ਹਖਾਰ ਹੋ ਗਈ ਕਰਮਾਂ ਵਾਲਿਆ। ਕਿਸਾਨ ਹੁਣ ਜਿਹੜੀ ਕਣਕ ਬੀਜੀ ਸੀ ਉਹਦੇ ਉੱਤੇ ਸੁਹਾਗਾ ਮਾਰ ਰਿਹਾ ਤੇ ਉਹਦੇ ਨਾਲ ਜਿਹੜੀ ਆ ਬਲਦਾਂ ਤੈਨੂੰ ਅੱਲਾ ਦਾ ਦੀ ਜਿਹਦੇ ਨਾਲ ਇਹਨਾਂ ਨੂੰ ਅੱਗੇ ਪਿੱਛੇ ਕਰਦੇ ਆ, ਉਹ ਨਾਲ ਨਾਲ ਉਹ ਬੋਲੀ ਵੀ ਬੋਲਦੇ ਆ। ਤੱਤਾ ਬਣੇ ਤਹਾਂ ਬਣੇ ਤੈਨੂੰ ਅੱਲਾ ਦਾ ਆਸਰਾ ਤਹਾਂ। ਦੇਖੋ ਕਿਵੇਂ ਕਿਸਾਨ ਦੀ ਬੋਲੀ ਜਿਹੜੀ ਆ ਉਹ ਪਸ਼ੂ ਸਮਝ ਜਾਂਦੇ ਆ। ਹਟ ਰੇ ਹਟ ਬਤ ਹਟ। ਜਿਵੇਂ ਕਹਿੰਦੇ ਨਾ, ਅੱਜ ਰੋ ਰਿਹਾ ਪੰਜਾਬ ਧਾਹਾਂ ਮਾਰ ਬੇਲੀਆ, ਮੁੱਕ ਗਈ ਤਰਿੰਜਣਾ ਚੋਂ ਚਰਖੇ ਦੀ ਘੂਕ, ਉਵੇਂ ਮੁੱਕੀ ਜਾਂਦਾ ਦਿਲਾਂ ਚੋਂ ਪਿਆਰ ਬੇਲੀਆ। ਸਾਈਡ ਤੇ ਹੋ ਜਾ, ਸਾਈਡ ਤੇ। ਪਸ਼ੂਆਂ ਦੇ ਨਾਲ ਜਿਹੜੀ ਵਾਹੀ ਆ ਹਟ ਹਟ ਉਰੇ ਪੁੱਤ ਕਿੰਨੀ ਔਖੀ ਹੁੰਦੀ ਸੀ। ਕਿਸ ਤਰੀਕੇ ਦੇ ਨਾਲ ਕਿਸਾਨ ਸਵੇਰੇ ਉੱਠ ਕੇ ਜਾ ਕੇ ਬਲਦਾਂ ਨਾਲ ਉਰੇ ਰੱਖ, ਤੈਨੂੰ ਖੈਰ ਹੋ ਗਈ ਸੋਹਣੇ ਲਾਲ ਨੂੰ। ਉਸ ਤੋਂ ਬਾਅਦ ਪਾਣੀ ਦੇ ਕੋਈ ਪ੍ਰਬੰਧ ਨਹੀਂ ਸੀ ਹੁੰਦੇ, ਜਾਂ ਬਰਸਾਤਾਂ ਤੇ ਆਸਰਾ ਹੁੰਦਾ ਸੀ ਤੇ ਜਾਂ ਖੂਹਾਂ ਦਾ ਆਸਰਾ ਕਿਸਾਨੀ ਨੂੰ ਹੁੰਦਾ ਸੀਗਾ। ਅੱਜ ਕੱਲ ਮੋਟਰਾਂ ਵੀ ਆ ਗਈਆਂ, ਟਰੈਕਟਰ ਵੀ ਆ ਗਏ, ਕਿਸਾਨੀ ਸੌਖੀ ਹੋ ਗਈ ਆ। ਇਹ ਪੁਰਾਣੀ ਕਿਸਾਨੀ ਦਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੁਰਾਣੇ ਕਿਸਾਨ ਜਿਹੜੇ ਆ ਉਹ ਕਿੰਨੀ ਮਿਹਨਤ ਕਰਦੇ ਹੁੰਦੇ ਸੀਗੇ ਤੇ ਕਿੰਨੀ ਮਿਹਨਤ ਕਰਨ ਤੋਂ ਬਾਅਦ ਰੋਟੀ ਉਹਨਾਂ ਦੇ ਬੱਚਿਆਂ ਨੂੰ ਨਸੀਬ ਹੁੰਦੀ ਸੀ। ਆ ਰੱਖ ਲਾ, ਤੈਨੂੰ ਅੱਲਾ ਦਾ ਆਸਰਾ ਤਹਾਂ। ਤੱਤਾ ਬਣੇ। ਸੋ ਇਹ ਆ ਉਹ ਪੁਰਾਣੀ ਖੇਤੀ ਕਰਨ ਦੇ ਤਰੀਕੇ ਜਿਹੜੇ ਤੁਹਾਨੂੰ ਅਸੀਂ ਦਿਖਾਏ ਆ। ਮੈਨੂੰ ਲੱਗਦਾ ਕਿ ਸਾਡਾ ਤੁਹਾਨੂੰ ਬਹੁਤ ਚੰਗਾ ਲੱਗਾ ਹੋਊਗਾ ਤੇ ਤੁਸੀਂ ਇਸ ਨੂੰ ਪੂਰਾ ਇੰਜੋਏ ਕੀਤਾ ਹੋਊਗਾ ਤੇ ਬੱਚਿਆਂ ਨੂੰ ਵੀ ਪਤਾ ਲੱਗਾ ਹੋਊਗਾ ਕਿ ਕਿਸਾਨ ਜਿਹੜੇ ਆ ਉਹ ਕਿਸ ਤਰੀਕੇ ਦੇ ਨਾਲ ਪੁਰਾਣੇ ਸਮਿਆਂ ਦੇ ਵਿੱਚ ਖੇਤੀ ਕਰਦੇ ਸੀ, ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ, ਤੇ ਕਿਵੇਂ ਉਹ ਕਣਕਾਂ ਬੀਜਦੇ ਸੀਗੇ। ਤੈਨੂੰ ਕਰਮਾਂ ਵਾਲਿਆ ਖੈਰ ਹੋ ਗਈ ਉਰੇ। ਕੱਲੀ ਕਣਕ ਹੀ ਨਹੀਂ, ਜਦੋਂ ਕਿਤੇ ਝੋਨੇ ਦੀ ਫਸਲ ਜਦੋਂ ਬੀਜੀ ਜਾਂਦੀ ਸੀ ਉਦੋਂ ਜਿਹੜਾ ਰਫੱਡ ਮਾਰੀਦਾ ਸੀ, ਕੱਦੂ ਕਰੀਦਾ ਸੀ, ਉਹ ਵੀ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਹੀ ਕਿਸਾਨ ਸੁਹਾਗਾ ਉਹਦੇ ਚ ਮਾਰਦੇ ਸੀ, ਹਲ ਮਾਰਦੇ ਸੀ। ਤੇ ਅੱਜ ਕਣਕ ਦੀ ਬਿਜਾਈ ਆ, ਸੋ ਤੁਸੀਂ ਦੇਖਿਆ ਕਰਮਾਂ ਵਾਲਿਆ ਤਹਾਂ ਉਹਨੇ ਆਪਣਾ ਸੁਹਾਗਾ ਜਿਹੜਾ ਉਹ ਫਾਈਨਲ ਕਰ ਲਿਆ। ਆ ਜਾ ਉਰੇ। ਕਿੰਨੇ ਸਬਰ ਦੇ ਨਾਲ ਦੇਖੋ ਤੁਸੀਂ ਪਸ਼ੂ ਜਿਹੜੇ ਆ ਉਹਨਾਂ ਨੂੰ ਪਤਾ ਹੈ ਕਿ ਸਾਰਾ ਕੰਮ ਮੁਕਾ ਕੇ ਹੀ ਸਾਨੂੰ ਜਿਹੜਾ ਹੈਗਾ ਵੇਲ ਮਿਲਣੀ ਆ, ਛੁੱਟੀ ਮਿਲਣੀ ਆ। ਤਾਂ ਇਹ ਕਿਸਾਨ ਜਿਹੜੇ ਆ ਇੱਕ ਵੱਖਰੀ ਕਿਸਮ ਦੀ ਖੁਰਾਕ ਵੀ ਇਹਨਾਂ ਨੂੰ ਦਿੰਦੇ ਆ। ਜਿਵੇਂ ਜਿਵੇਂ ਮੌਸਮ ਬਦਲਦਾ ਉਵੇਂ ਉਵੇਂ ਇਹਨਾਂ ਬਲਦਾਂ ਨੂੰ ਤੇਲ ਜਾਂ ਹੋਰ ਵੱਖਰੀਆਂ ਕੌੜੀਆਂ ਕਸੈਲੀਆਂ ਚੀਜ਼ਾਂ ਵੀ ਦਿੰਦੇ ਆ ਤਾਂ ਕਿ ਇਹਨਾਂ 'ਚ ਤਾਕਤ ਬਣੀ ਰਵੇ। ਹੁਣ ਕਰਦੇ ਕਿਸਾਨ ਨਾਲ ਗੱਲ ਤੇ ਆ ਜਾਓ, ਸੁਣੋ ਤੁਸੀਂ ਕਿਸਾਨ ਕੀ ਕਹਿੰਦਾ, ਕਿੰਨੀ ਇਹਨਾਂ ਤੋਂ ਆਮਦਨ ਤੇ ਕਿੰਨੀ ਪੈਲੀ ਵਾਹੁੰਦਾ। ਆ ਜਾਓ ਸੁਣੋ। 45। ਅੱਛਾ, ਇਹਦੇ ਸਾਈਡਾਂ ਤੇ ਕਿੱਲੀਆਂ ਹੀ ਠੋਕੀਆਂ ਉਹਨਾਂ ਨੂੰ ਅਰਲੀਆਂ ਅਰਲੀ ਕਹਿੰਦੇ ਜੀ। ਹਾਂਜੀ। ਅੱਛਾ ਚਲੋ ਲਾ ਬਸ ਖੋਲ ਲਓ ਤੁਸੀਂ। ਅੱਲਾ ਵਾਰਸ। ਤੇ ਸਾਰੇ ਦਿਨ ਚ ਕਿਸਾਨ ਜੇ ਹਲ ਵਾਵੇ ਤੇ ਕਿੰਨੀ ਪੈਲੀ ਵਾਹ ਲੈਂਦਾ? ਆ ਡਰਿਲ ਦਾ ਕਿ ਜਾਂ ਨਹੀਂ, ਇਕੱਲਾ ਹਲ ਕਿੱਲਾ ਬਾਲ ਲੈਂਦਾ ਬੰਦਾ। 1 ਕਿੱਲਾ ਵਗ ਜਾਂਦਾ? ਹਾਂਜੀ, ਕਿੱਲਾ ਬਾਹ ਕੇ ਸੁਹਾਗ ਲੈਂਦਾ। ਤੇ ਪਸ਼ੂ ਥੱਕਦੇ ਨਹੀਂ ਜੀ? ਥੱਕਦੇ, ਇਹਨਾਂ ਨੂੰ ਗੁਜਾਰ ਵੀ ਪੂਰੀ ਦੇਣੀ ਪੈਂਦੀ ਹੈ ਨਾ। ਅੱਛਾ ਜੀ। ਹਾਂਜੀ। ਤੇ ਖੁਰਾਕ ਦੂਜੇ ਪਸ਼ੂਆਂ ਨੂੰ ਵੱਖਰੀ ਦਿੰਦੇ ਹੋ? ਹਾਂਜੀ, ਇਹਨਾਂ ਨੂੰ ਇਹ ਆਪਣਾ ਘੇ ਦੇਈਦਾ, ਵਿੱਚ ਹਾਲੋਂ ਪਾ ਕੇ ਤੇ ਕਾੜ ਕੇ ਗੁੜ ਪਾ ਕੇ ਦੇਈਦਾ। ਅੱਛਾ। ਹਾਂਜੀ। ਇਹ ਦੂਜੇ ਪਸ਼ੂਆਂ ਨੂੰ ਵੱਖਰਾ ਦਿੰਦੇ ਹੋ ਰਸਮ? ਹਾਂ, ਜੋ ਉਹਨਾਂ ਨੂੰ ਦੂਸਰਾ ਉਹਦੀ ਮੰਮਣੀ ਹੁੰਦੀ ਆ ਜਾਂ ਆਪਣਾ ਖਾਲ ਬੰਡਾ ਜੇ ਉਹ। ਤੇ ਤੁਸੀਂ ਇਹਨਾਂ ਨਾਲ ਕਿੰਨੀ ਥਾਂ ਵਾਹੁੰਦੇ ਹੋ ਹਰ ਸਾਲ? ਹਰ ਸਾਲ ਤਾਂ ਮਾਸ਼ਾਅੱਲਾ ਇਹਨਾਂ ਦਾ ਅਸੀਂ ਤਾਂ ਕਿੱਲਿਆਂ ਦੇ ਕਿੱਲੇ ਘੇਰ ਲਈ ਦੇ ਕਣਕ ਦੇ। ਅੱਛਾ ਜੀ। ਅੱਜ ਵੀ 6-7 ਕਨਾਲਾਂ ਥਾਂ ਘੇਰਿਆ, ਉਹਦਾ ਕਿੱਲਾ ਵੀ ਘੇਰ ਲਈਦਾ, 2 ਕਿੱਲੇ ਵੀ ਕੱਢ ਲਈਦੇ ਇੱਕ ਜਗ੍ਹਾ ਹੋਵੇ ਤਾਂ। ਅੱਛਾ, ਕਿਰਾਏ ਤੇ ਕਰਦੇ ਹੋ ਕਿ ਆਪਦੀ ਵਾਹੁੰਦੇ ਹੋ? ਆਪਣੀ ਵੀ ਵਾਹੁੰਦੇ ਆ ਤੇ ਕਿਰਾਏ ਤੇ ਵੀ ਕਰਦੇ ਆ। ਕਿਰਾਇਆ ਕੀ ਰੇਟ ਲੈਂਦੇ ਹੋ ਕਿੱਲਾ ਜੇ ਵਾਹੁੰਦੇ ਹੋ ਤਾਂ ਬੀਜਦੇ ਹੋ ਤਾਂ? ਕਿੱਲੇ ਦੀ 1000 ਰੁਪਇਆ, ਆਪਣਾ ਵਿਗੇ ਦੀ 1000 ਰੁਪਇਆ ਚੱਲਦੀ ਹੈ। ਟਰੈਕਟਰ ਵਾਲੀ ਵਾਹੀ ਆ। ਵਾਹੀ? ਹਾਂਜੀ। ਤੇ ਬਿਜਾਈ ਜਿਹੜੀ ਇਹਦੀ ਹੈਗੀ ਆ ਆਪਣਾ 3000 ਰੁਪਇਆ। 3000 ਕਿੱਲੇ ਦਾ। ਅੱਛਾ ਬਮਾਏ ਸੁਹਾਗਾ ਵਿੱਚ ਹੀ। ਅੱਛਾ, ਨਾਲ ਕਿਰਾਇਆ ਵੀ ਕਰ ਲੈਂਦੇ ਹੋ? ਨਾਲ ਕਿਰਾਏ ਦਾ। ਆ ਵੀ ਕਿਰਾਏ ਦਾ ਕੀਤਾ। ਅੱਛਾ, ਇਹ ਵੀ ਕਿਰਾਏ ਦਾ ਸੀ? ਇਹ ਵੀ ਕਿਰਾਏ ਦਾ। ਠੀਕ ਹੈ ਜੀ, ਥੈਂਕ ਯੂ। ਆਪਣੀ ਜਾਤੀ ਜ਼ਮੀਨ ਕੋਈ ਨਹੀਂ ਹੈਗੀ। ਅੱਛਾ। ਮਿਹਨਤ ਆਪਣੀ ਕਰਦੇ ਪਏ। ਮਿਹਨਤ ਕਰਦੇ ਹੋ ਤੁਸੀਂ? ਮਿਹਨਤ ਕਰਦੇ। ਚਲੋ ਵਧੀਆ। ਟਰੈਕਟਰ ਆ ਗਏ ਤੇ ਟਰੈਕਟਰਾਂ ਨਾਲ ਤੁਹਾਨੂੰ ਫਰਕ ਨਹੀਂ ਪਿਆ? ਫਿਰ ਟਰੈਕਟਰ ਆਪਦਾ ਕੰਮ ਕਰਨ ਲੱਗ ਗਏ ਤੇ ਇਹਨਾਂ ਨੂੰ ਕੰਮ ਘਟ ਨਹੀਂ ਗਿਆ ਇਹਨਾਂ ਦਾ? ਇਹਨਾਂ ਦਾ ਕੰਮ ਬਹੁਤ ਆ ਜੇ ਕਰਨਾ ਹੋਵੇ ਤਾਂ। ਇਹ ਮੁੱਕਦਾ ਹੀ ਨਹੀਂ। ਲੋਕੀ ਇੱਥੇ ਜਰਾ ਪੈਸੇ ਤੋਂ ਥੋੜੇ ਜਿਹੇ ਨਾ ਫਿਰ ਗੇੜੇ ਉਨੇ ਲਵਾਉਂਦੇ ਜਿੰਨੇ ਮਾਂ ਜਿਹੜੇ ਡਰੇਲ ਦੇ ਹੁੰਦੇ ਆ। ਅੱਛਾ ਜੀ।
ਉਹ ਇਸ ਕਰਕੇ ਥੋੜਾ ਜਿਹਾ ਕੰਮ ਘਟਾਇਆ ਹੈ। ਜਿਹੜਾ ਪੈਸੇ ਦੇਵੇ ਨਗਦ ਉਹਦਾ ਕਰ ਦਈਦਾ। ਉਹ ਕੁਛ ਨਹੀਂ ਚੱਲਦਾ ਬੰਦਾ। ਕਦੀ ਕਿਸਾਨ ਨੂੰ ਤੁਸੀਂ ਆਪਦੇ ਜਾਨਵਰਾਂ ਦੇ ਨਾਲ ਗੱਲਾਂ ਕਰਦੇ ਸੁਣਿਆ? ਜੇ ਨਹੀਂ ਸੁਣਿਆ ਤਾਂ ਅੱਜ ਸੁਣ ਲਓ। ਦੇਖੋ ਕਿਸਾਨ ਕਿਵੇਂ ਆਪਣੇ ਬਲਦਾਂ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦਾ। ਤੱਤਾ ਤੱਤਾ, ਪੈਰ ਪੈਰ, ਉੱਪਰ ਉੱਪਰ, ਹੇਠਾਂ ਹੇਠਾਂ, ਇਹ ਕਿਵੇਂ ਗੱਲਾਂ ਕਰਦਾ ਤੇ ਕਿਵੇਂ ਸਮਝਦੇ ਨੇ। ਦੇਖੋ ਸਾਰੀ ਸਟੋਰੀ। ਲੈਲਪੁਰ ਦਾ ਨਾਂ ਜੱਗੇ ਜੱਟ ਨਾਲ ਜੁੜਿਆ। ਜੱਗੇ ਮਾਰਿਆ ਲੈਲਪੁਰ ਡਾਕਾ। ਅੱਜ ਤੁਹਾਨੂੰ ਫਿਰ ਲੈਲਪੁਰ ਲੈ ਕੇ ਆਏ ਆ। ਲਹਿੰਦੇ ਪੰਜਾਬ ਦੇ ਲੈਲਪੁਰ ਦਾ ਇਹ ਪਿੰਡ ਆ ਚੀਚਾ। ਚੀਚਾ 254। ਚੀਚਾ ਪਿੰਡ ਫੈਸਲਾਬਾਦੋਂ ਤੁਰੀਏ ਤਾਂ ਉਕਾੜੇ ਤੇ ਸਮੁੰਦਰੀ ਨੂੰ ਜਿਹੜੀ ਸੜਕ ਜਾਂਦੀ ਆ ਉਹਦੇ ਬਿਲਕੁਲ ਉੱਪਰ ਆ। ਤਾਂ ਇਸ ਪਿੰਡ ਦੇ ਵਿੱਚ ਆਪਾਂ ਇਸ ਕਿਸਾਨ ਦੇ ਨਾਲ ਕਰਾਂਗੇ ਗੱਲਾਂ ਬਾਤਾਂ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਕਿਵੇਂ ਹੁੰਦੀ ਸੀ ਪੁਰਾਣੀ ਖੇਤੀ। ਨਾਲੇ ਕਣਕ ਬੀਜਾਂਗੇ ਤੇ ਫਿਰ ਮਾਰਾਂਗੇ ਸੁਹਾਗਾ। ਆਜੋ ਮੇਰੇ ਨਾਲ। ਸੁਣ ਕੁੱਕੜ ਦੀ ਬਾਂਗ ਨੂੰ ਜਾਗ ਪਏ ਕਿਸਾਨ, ਹੱਥੀਂ ਦੰਦਲ ਦਾਤੀਆਂ ਖੇਤਾਂ ਦੇ ਵੱਲ ਜਾਣ। ਚਿੜੀ ਚੂਕਦੀ ਟਹਿਣੀਏ ਨੈਣਾ ਵਿੱਚ ਖੁਮਾਰ, ਸਾਂ ਸਾਂ ਕਰਦੀ ਸਿਰਾਂ ਤੋਂ ਉੱਡ ਜਾਂਦੀ ਕੋਈ ਡਾਰ। ਅੱਜ ਦੇ ਤਕਨੀਕੀ ਯੁੱਗ ਦੇ ਵਿੱਚ ਕਿਸਾਨ ਟਰੈਕਟਰ ਲੈ ਕੇ ਸੈਂਕੜੇ ਏਕੜ ਪੈਲੀ ਵਾਹ ਕੇ ਸ਼ਾਮ ਨੂੰ ਘਰੇ ਆ ਜਾਂਦਾ ਹੈ। ਪਰ ਉਦੋਂ ਇੱਕ ਹੀ ਹਲ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਸਾਂ ਅੱਧਾ ਕਿੱਲਾ ਜ਼ਮੀਨ ਵਾਹੀ ਜਾਂਦੀ ਸੀ। ਆਜੋ ਦੇਖੋ ਤੁਸੀਂ ਕਿੰਨੇ ਪਿਆਰ ਦੇ ਨਾਲ ਕਿਸਾਨ ਬਲਦਾਂ ਨਾਲ ਗੱਲਾਂ ਕਰਦਾ ਹੈ। ਕਣਕ ਬੀਜਣ ਲਈ ਜ਼ਮੀਨ ਪਹਿਲਾਂ ਤਿਆਰ ਕੀਤੀ ਹੋਈ ਆ। ਤਾਂ ਡਰਿੱਲ ਦੇ ਨਾਲ 4 ਪੋਰੀਆਂ ਨੇ, 4 ਓਰਾਂ ਨੇ ਡਰਿੱਲ ਦੀਆਂ, ਉਹਦੇ ਨਾਲ ਕਣਕ ਬੀਜਦਾ ਪਿਆ ਵਾ। ਦੇਖੋ ਸਾਡੇ ਇਹ ਚੀਜ਼ਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ ਕਿਤੇ ਵੀ ਸਾਨੂੰ ਇਹ ਦੇਖਣ ਲਈ ਨਹੀਂ ਮਿਲਦਾ ਕਿ ਬਲਦਾਂ ਨਾਲ ਖੇਤੀ ਅੱਜ ਵੀ ਹੁੰਦੀ ਹੋਵੇ। ਤਾਂ ਡਰਿੱਲ ਤੋਂ ਬਾਅਦ ਕਣਕ ਕੇਰਨ ਤੋਂ ਬਾਅਦ ਸੁਹਾਗਾ ਫੇਰਿਆ ਜਾਊਗਾ। ਬਲਦਾਂ ਦੀ ਵਾਹੀ ਜਿਹੜੀ ਆ ਉਹ ਕਿੰਨੀ ਔਖੀ ਹੁੰਦੀ ਆ। ਜਿੱਥੇ ਪਸ਼ੂ ਔਖੇ ਹੁੰਦੇ ਉੱਥੇ ਨਾਲ ਕਿਸਾਨ ਨੂੰ ਵੀ ਜਿਹੜਾ ਹੈਗਾ ਪੂਰੀ ਮੁਸ਼ੱਕਤ ਕਰਨੀ ਪੈਂਦੀ ਆ। ਇਹ ਡਰਿੱਲ ਦੇ ਨਾਲ ਕਣਕ ਦੀ ਬਿਜਾਈ ਹੋ ਰਹੀ ਆ ਤੇ ਇਹ ਪਹਿਲਾਂ ਇਸੇ ਤਰੀਕੇ ਦੇ ਨਾਲ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ। ਤੇ ਜਿਹੜੇ ਕਿਸਾਨ ਆ ਉਹ ਸਵੇਰੇ ਤੜਕੇ ਉੱਠ ਕੇ ਕੁੱਕੜ ਦੀ ਬਾਂਗ ਦੇ ਨਾਲ ਕਿਸਾਨ ਉੱਠਦਾ ਸੀਗਾ ਤੇ ਆਪਣੇ ਖੇਤਾਂ 'ਚ ਜਾ ਕੇ ਵਾਹੀ ਕਰਦਾ ਸੀਗਾ। ਸੋ ਇਹ ਵੇਖੋ ਤੁਸੀਂ ਅੱਜ ਵੀ ਬੜੇ ਸਮਿਆਂ ਬਾਅਦ ਅੱਜ ਡਰਿੱਲ ਵੇਖਣ ਨੂੰ ਮਿਲੀ ਆ ਕਿ ਡਰਿੱਲ ਦੇ ਨਾਲ ਉਹ ਵੀ ਪਸ਼ੂਆਂ ਦੇ ਨਾਲ ਜਿਹੜੀ ਹੈਗੀ ਆ ਖੇਤੀ ਉਹ ਕਿਸਾਨ ਕਰ ਰਹੇ ਆ। ਕਿਸਾਨ ਆਪਣੇ ਪਸ਼ੂਆਂ ਦੇ ਨਾਲ ਜਿਹੜੀਆਂ ਗੱਲਾਂ ਕਰ ਰਿਹਾ, ਜਿਹੜਾ ਉਹਨਾਂ ਨੂੰ ਇਸ਼ਾਰੇ ਕਰ ਰਿਹਾ, ਇਹ ਰਮਜ਼ਾਂ ਜਿਹੜੀਆਂ ਕਿਸਾਨ ਦੀਆਂ ਸਿਰਫ ਉਹਦੇ ਪਸ਼ੂ ਸਮਝ ਸਕਦੇ ਆ। ਜਿਵੇਂ ਤੱਤਾ ਤੱਤਾ, ਪੈਰ ਪੈਰ, ਹੇਠਾਂ ਹੇਠਾਂ ਕਹੀ ਜਾਂਦਾ, ਕਦੀ ਕਹਿੰਦਾ ਉੱਪਰ ਚੱਲ, ਵੱਟ ਵਾਲੇ ਪਾਸੇ ਨਹੀਂ ਜਾਣਾ, ਵੱਟ ਤੋਂ ਥੱਲੇ ਕਿਵੇਂ ਰਹਿਣਾ, ਸਿੱਧਾ ਤੁਰਨਾ। ਠੀਕ ਹੈ ਜੀ। ਉੱਪਰਲੇ ਦੇ ਇਸ਼ਾਰੇ ਵੱਖਰੇ ਆ, ਹੇਠਲੇ ਬਲਦ ਯਾਨੀ ਖੱਬੇ ਪਾਸੇ ਵਾਲੇ ਦੇ ਵੱਖਰੇ ਆ, ਸੱਜੇ ਪਾਸੇ ਵਾਲੇ ਦੇ ਇਸ਼ਾਰੇ ਵੱਖਰੇ ਆ। ਜਦੋਂ ਉਹਨੂੰ ਇਸ਼ਾਰਾ ਕਰਦਾ ਤਾਂ ਉਹ ਬਲਦ ਆਪਦੇ ਵਾਲੇ ਪਾਸੇ ਖਿੱਚਦਾ। ਜਦੋਂ ਹੇਠਲੇ ਨੂੰ ਇਸ਼ਾਰਾ ਕਰਦਾ ਤਾਂ ਹੇਠਲਾ ਬਲਦ ਆਪਦੇ ਵਾਲੇ ਪਾਸੇ ਖਿੱਚਦਾ ਤੇ ਪਰਲਾ ਘੁੰਮ ਕੇ ਗੇੜਾ ਲੈ ਆਉਂਦਾ। ਪਰਲੇ ਬਲਦ ਨੂੰ ਉੱਪਰ ਵਾਲਾ, ਉੱਤੇ ਵਾਲਾ ਬਲਦ ਕਹਿੰਦੇ। ਜਿਹੜਾ ਤਗੜਾ ਬਲਦ ਹੁੰਦਾ ਜਾਂ ਸਿਆਣਾ ਬਲਦ ਹੁੰਦਾ ਉਹਨੂੰ ਉੱਤੇ ਵਾਲੇ ਪਾਸੇ ਲਾਉਂਦੇ ਆ, ਕਿਉਂਕਿ ਗੇੜਾ ਖੱਬੇ ਪਾਸੇ ਨੂੰ ਮੁੜਨਾ ਹੁੰਦਾ। ਇਸ ਕਰਕੇ ਸੱਜੇ ਪਾਸੇ ਜਿਹੜਾ ਬਲਦ ਲੱਗਦਾ ਉਹ ਤਗੜਾ ਬਲਦ ਜਿਹੜਾ ਹੁੰਦਾ ਜ਼ੋਰ 'ਚ ਉਹਨੂੰ ਲਾਉਂਦੇ ਆ। ਉਹਦਾ ਜ਼ੋਰ ਜ਼ਿਆਦਾ ਲੱਗਦਾ। ਜਦੋਂ ਉੱਤੋਂ ਦੀ ਘੁੰਮ ਕੇ ਆਉਂਦਾ ਉਹਨੂੰ ਘੇਰਾ ਵੀ ਜ਼ਿਆਦਾ ਪੈਂਦਾ, ਕਿਉਂਕਿ ਹੇਠਲੇ ਨੇ ਨਾਲ ਹੀ ਮੁੜ ਪੈਣਾ, ਉੱਪਰਲੇ ਨੇ ਉੱਪਰ ਦੀ ਘੁੰਮ ਕੇ ਉਹਨੂੰ ਘੇਰਾ ਵੀ ਜ਼ਿਆਦਾ ਪੈਣਾ। ਸੋ ਇਹ ਕਈ ਤਰ੍ਹਾਂ ਦੀਆਂ ਜਿਹੜੀਆਂ ਹੈਗੇ ਸੀ ਕੰਮਕਾਰ, ਜਾਂ ਕਈ ਤਰ੍ਹਾਂ ਦੇ ਇਹਨਾਂ ਨੂੰ ਪਸ਼ੂਆਂ ਨੂੰ ਬੁਲਾਉਣ ਦੇ, ਪਸ਼ੂਆਂ ਨੂੰ ਸਮਝਾਉਣ ਦੇ ਕਈ ਸ਼ਬਦ ਸੀ ਉਹਨਾਂ ਸਮੇਂ, ਜੋ ਸਾਰੇ ਹੁਣ ਗਵਾ ਚੁੱਕੇ ਆ। ਇਹ ਵੀਡੀਓ ਜਿਹੜੀ ਆ ਇਹ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਅਤੇ ਉਹਦੇ ਨਾਲ ਨਾਲ ਬਜ਼ੁਰਗਾਂ ਨੂੰ ਵੀ ਦਿਖਾਇਓ। ਆਪਦਾ ਪੁਰਾਣਾ ਪੰਜਾਬ ਦੇਖ ਕੇ ਉਹ ਖੁਸ਼ ਹੋਣਗੇ ਤੇ ਅੱਗੇ ਵੀ ਨਾਲ ਤੁਸੀਂ ਦੇਖੀ ਜਾਓ। ਅਖੀਰ ਤੇ ਆਪਾਂ ਇਸ ਵੀਰ ਨਾਲ ਗੱਲ ਵੀ ਕਰਾਂਗੇ ਕਿ ਇਹ ਦਿਹਾੜੀ 'ਚ ਕਿੰਨੀ ਪੈਲੀ ਵਾਹ ਲੈਂਦਾ, ਤਾਂ ਕੀ ਇਹ ਕਿਰਾਇਆ ਵੀ ਕਰਦਾ, ਜੇ ਕਿਰਾਇਆ ਕਰਦਾ ਤੇ ਉਹ ਕਿੰਨਾ ਆ, ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਬਸ ਤੁਸੀਂ ਮੇਰੇ ਨਾਲ ਜੁੜੇ ਰਹੋ ਅਖੀਰ ਤੱਕ। ਆਜੋ। ਜਿਵੇਂ ਹੁਣ ਦੇ ਤਕਨੀਕੀ ਯੁੱਗ ਦੇ ਵਿੱਚ ਡਰਿੱਲ ਨੂੰ ਉੱਚਾ ਨੀਵਾਂ ਕੀਤਾ ਜਾਂਦਾ ਹੈ, ਉਵੇਂ ਇਹ ਜਿਹੜੀਆਂ ਡਰਿੱਲਾਂ ਹੈ ਇਹਨਾਂ ਨੂੰ ਵੀ ਉੱਚਾ ਨੀਵਾਂ ਕਰਨ ਦੀ ਤਕਨੀਕ ਸੀ। ਕਿੰਨਾ ਕੁ ਫਾਲਾ ਤੁਸੀਂ ਥੱਲੇ, ਕਿੰਨੀ ਡੂੰਘੀ ਕਣਕ ਕੇਰਨੀ ਆ, ਕਿੰਨੀ ਉੱਚੀ ਰੱਖਣੀ ਆ। ਜ਼ਮੀਨ ਜ਼ਿਆਦਾ ਗਿੱਲੀ ਹੈ ਤਾਂ ਉੱਚੀ ਰੱਖਣੀ ਆ, ਜੇ ਵੱਤਰ ਘੱਟ ਆ ਤਾਂ ਡੂੰਘਾ ਫਾਲਾ ਜਾਣਾ ਚਾਹੀਦਾ। ਇਹਦੀ ਸੈਟਿੰਗ ਜਿਹੜੀ ਆ ਉਹ ਵੀ ਦਿੱਤੀ ਹੋਈ ਸੀ। ਲਓ ਜੀ, ਕਿਸਾਨ ਨੇ ਡਰਿੱਲ ਲਈ ਜੇ ਖੋਲ ਤੇ ਡਰਿੱਲ ਬੰਦ ਕਰਕੇ ਹੁਣ ਇਹਨੇ ਰੇੜੇ ਤੇ ਲੱਦ ਲੈਣੀ ਆ ਤੇ ਉਧਰੋਂ
ਜਿਹੜਾ ਹੈਗਾ ਮਸਜਿਦ ਦੇ ਵਿੱਚੋਂ ਨਮਾਜ਼ ਪੜ੍ਹਨ ਦੀ ਆਵਾਜ਼ ਵੀ ਤੁਹਾਨੂੰ ਮੱਠੀ ਮੱਠੀ ਸੁਣਾਈ ਦਿੰਦੀ ਹੋਵੇਗੀ। ਕਿੰਨਾ ਸੋਹਣਾ ਦ੍ਰਿਸ਼ ਆ ਪੰਜਾਬ ਦਾ। ਕਿਤੇ ਗੁਰਦੁਆਰਿਆਂ ਚੋਂ ਸਾਡੇ ਪਾਠੀ ਸਾਹਿਬਾਨ ਬੋਲਦੇ ਨੇ, ਕਿਤੇ ਮੰਦਰਾਂ ਦੀ ਆਵਾਜ਼ ਆਉਂਦੀ ਹੈ, ਕਿਤੇ ਮਸਜਿਦਾਂ ਦੇ ਵਿੱਚੋਂ ਮੌਲਵੀ ਸਾਹਿਬ ਜਿਹੜਾ ਉਹ ਬੋਲ ਰਹੇ ਹੁੰਦੇ ਨੇ। ਤਾਂ ਇਹਨੇ ਹੁਣ ਰੇੜੇ ਤੇ ਲੱਦ ਲੈਣਾ ਤੇ ਫਿਰ ਪਾ ਲੈਣਾ ਸੁਹਾਗਾ। ਰਿਲ ਦੇ ਅਗਲੇ ਬੰਨੇ ਜਿਹੜੀ ਆ ਲੱਕੜ ਇਹਨੇ ਫੜੀ ਹੋਈ ਆ, ਇਹਨੂੰ ਬੇਲ ਕਹਿੰਦੇ ਆ। ਤੇ ਇਵੇਂ ਹਲ ਦਾ ਫਾਲਾ ਹੁੰਦਾ ਪਿੱਛੇ, ਤੇ ਉਹਦੀ ਬੇਲ ਜਿਹੜੀ ਆ ਉਹ ਅੱਗੇ ਪੰਜਾਲੀ ਦੇ ਵਿੱਚ ਫਸਾ ਕੇ ਤੇ ਉਹਨੂੰ ਬੰਨ੍ਹ ਦਿੱਤਾ ਜਾਂਦਾ ਰੱਸਿਆਂ ਦੇ ਨਾਲ। ਲਓ ਜੀ, ਇਹ ਸੁਹਾਗਾ ਹੈ, ਛੋਟਾ ਸੁਹਾਗਾ ਜਿਹੜਾ ਹੈਗਾ ਉਹ ਬਲਦਾਂ ਦੇ ਪਿੱਛੇ ਪਾ ਕੇ ਕਿਸਾਨ ਜਿਹੜੇ ਆ ਉਹ ਸੁਹਾਗਾ ਫੇਰਦੇ ਹੁੰਦੇ ਸੀ। ਇਹ ਪੰਜਾਲੀ ਬਲਦਾਂ ਨੂੰ ਪਾਈ ਹੋਈ ਆ, ਮੈਂ ਅਗਲੇ ਸਿਰੇ ਤੋਂ ਵੀ ਦਿਖਾਵਾਂਗਾ। ਤੇ ਇਹ ਹੁਣ ਰੱਸੇ ਪਾ ਕੇ ਦੋ ਕੰਨੀਆਂ ਤੇ ਸੁਹਾਗੇ ਤੇ ਆਹ ਦੇਖੋ ਇੰਜ ਰੱਸੇ ਪਾ ਕੇ ਇਹਨੂੰ ਬੰਨ੍ਹ ਦਿੱਤਾ ਜਾਂਦਾ ਸੀਗਾ। ਇਹ ਵਲ ਜਾਨੀ ਬਰਾਬਰ ਕਰਨ ਵਾਸਤੇ ਵਲ ਦਿੰਦੇ ਸੀ ਵੀ ਦੋਵੇਂ ਰੱਸੇ ਜਿਹੜੇ ਉਹ ਪ੍ਰੋਪਰ ਬਰਾਬਰ ਹੋ ਜਾਣ, ਤਾਂ ਕਿ ਵੱਧ ਘਾਟ ਜਿਹੜੀ ਹੈ ਨਾ ਉਹ ਨਾ ਹੋਵੇ। ਤਾਂ ਇਹ ਰੱਸੇ ਬਰਾਬਰ ਕਰਕੇ ਤੇ ਇਹ ਹੁਣ ਫੇਰ ਦੇਗਾ ਸੁਹਾਗਾ ਜਿਹੜੇ ਥਾਂ ਦੇ ਵਿੱਚ ਇਹਨੇ ਕਣਕ ਕੇਰੀ ਸੀ। ਤੇ ਆਜੋ ਤੁਸੀਂ ਅੱਗੇ ਦੇਖੋ, ਅੱਗੇ ਇਸ ਕਿਸਾਨ ਨਾਲ ਗੱਲ ਵੀ ਕਰਾਵਾਂਗੇ ਤੇ ਪੁੱਛਾਂਗੇ ਇਹਨੂੰ ਕਿ ਇੱਕ ਦਿਨ ਵਿੱਚ ਇਹਦੇ ਬਲਦ ਕਿੰਨੀ ਥਾਂ ਵਾਹ ਦਿੰਦੇ ਨੇ ਤੇ ਬਲਦਾਂ ਨੂੰ ਖਵਾਉਂਦਾ ਕੀ ਆ। ਉਹ ਸਾਰੀਆਂ ਗੱਲਾਂ ਅਖੀਰ ਤੇ ਹੋਣਗੀਆਂ। ਨਾਲ ਨਾਲ ਜੁੜੇ ਰਿਹਾ ਕਰੋ ਤੇ ਸ਼ੇਅਰ ਕਰਦੇ ਰਿਹਾ ਕਰੋ ਮਿੱਤਰੋ। ਕਿੰਨੀਆਂ ਸੋਹਣੀਆਂ ਚੀਜ਼ਾਂ ਉਸ ਪੁਰਾਤਨ ਪੰਜਾਬ ਦੀਆਂ, ਉਹਨਾਂ ਬਜ਼ੁਰਗਾਂ ਦੀਆਂ ਗੱਲਾਂ ਤੁਹਾਡੇ ਨਾਲ ਮੈਂ ਕਰਵਾਉਣਾ ਵਾ। ਤੱਤਾ ਬਣੇ ਅਖਾਰ ਹੋ ਗਈ ਕਰਮਾਂ ਵਾਲਿਆ। ਕਿਸਾਨ ਹੁਣ ਜਿਹੜੀ ਕਣਕ ਬੀਜੀ ਸੀ ਉਹਦੇ ਉੱਤੇ ਸੁਹਾਗਾ ਮਾਰ ਰਿਹਾ ਤੇ ਉਹਦੇ ਨਾਲ ਜਿਹੜੀ ਆ ਬਲਦਾਂ ਤੈਨੂੰ ਅੱਲਾ ਦਾ ਜਿਹਦੇ ਨਾਲ ਇਹਨਾਂ ਨੂੰ ਅੱਗੇ ਪਿੱਛੇ ਕਰਦੇ ਆ, ਉਹ ਨਾਲ ਨਾਲ ਉਹ ਬੋਲੀ ਬੋਲਦੇ ਆ। ਤੱਤਾ ਬਣੇ ਤਹਾਂ ਬਣੇ ਤੈਨੂੰ ਅੱਲਾ ਦਾ ਆਸਰਾ ਤਹਾਂ। ਦੇਖੋ ਕਿਵੇਂ ਕਿਸਾਨ ਦੀ ਬੋਲੀ ਜਿਹੜੀ ਆ ਉਹ ਪਸ਼ੂ ਸਮਝ ਜਾਂਦੇ ਆ। ਹਟ ਰੇ ਹਟ ਪੁੱਤ ਹਟ। ਜਿਵੇਂ ਕਹਿੰਦੇ ਨਾ, ਅੱਜ ਰੋ ਰਿਹਾ ਪੰਜਾਬ ਤਾਹਾਂ ਮਾਰ ਬੇਲੀਆ, ਮੁੱਕ ਗਈ ਤਰਿੰਜਣਾ ਚੋਂ ਚਰਖੇ ਦੀ ਘੂਕ, ਉਵੇਂ ਮੁੱਕੀ ਜਾਂਦਾ ਦਿਲਾਂ ਚੋਂ ਪਿਆਰ ਵੇਲੀਆ। ਸਾਈਡ ਤੇ ਹੋ ਜਾ, ਸਾਈਡ ਤੇ। ਪਸ਼ੂਆਂ ਦੇ ਨਾਲ ਜਿਹੜੀ ਵਾਹੀ ਆ ਕਿੰਨੀ ਔਖੀ ਹੁੰਦੀ ਸੀ। ਕਿਸ ਤਰੀਕੇ ਦੇ ਨਾਲ ਕਿਸਾਨ ਸਵੇਰੇ ਉੱਠ ਕੇ ਜਾ ਕੇ ਬਲਦਾਂ ਨਾਲ ਆਪਣੇ ਰੱਖ ਤੈਨੂੰ ਖੈਰ ਹੋ ਗਈ ਸੋਹਣੇ ਲਾਲ ਨੂੰ ਸੀ। ਉਸ ਤੋਂ ਬਾਅਦ ਪਾਣੀ ਦੇ ਕੋਈ ਪ੍ਰਬੰਧ ਨਹੀਂ ਸੀ ਹੁੰਦੇ, ਜਾਂ ਬਰਸਾਤਾਂ ਤੇ ਆਸਰਾ ਹੁੰਦਾ ਸੀ ਤੇ ਜਾਂ ਖੂਹਾਂ ਦਾ ਆਸਰਾ ਕਿਸਾਨੀ ਨੂੰ ਹੁੰਦਾ ਸੀਗਾ। ਅੱਜ ਕੱਲ ਮੋਟਰਾਂ ਵੀ ਆ ਗਈਆਂ, ਟਰੈਕਟਰ ਵੀ ਆ ਗਏ, ਕਿਸਾਨੀ ਸੌਖੀ ਹੋ ਗਈ ਆ। ਇਹ ਪੁਰਾਣੀ ਕਿਸਾਨੀ ਦਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੁਰਾਣੇ ਕਿਸਾਨ ਜਿਹੜੇ ਆ ਉਹ ਕਿੰਨੀ ਮਿਹਨਤ ਕਰਦੇ ਹੁੰਦੇ ਸੀਗੇ ਤੇ ਕਿੰਨੀ ਮਿਹਨਤ ਕਰਨ ਤੋਂ ਬਾਅਦ ਰੋਟੀ ਉਹਨਾਂ ਦੇ ਬੱਚਿਆਂ ਨੂੰ ਨਸੀਬ ਹੁੰਦੀ ਸੀ। ਆ ਰੱਖ ਲਾ ਤੈਨੂੰ ਅੱਲਾ ਦਾ ਆਸਰਾ ਤਹਾਂ। ਤੱਤਾ ਬਣੇ। ਸੋ ਇਹ ਆ ਉਹ ਪੁਰਾਣੀ ਖੇਤੀ ਕਰਨ ਦੇ ਤਰੀਕੇ ਜਿਹੜੇ ਤੁਹਾਨੂੰ ਅਸੀਂ ਦਿਖਾਏ ਆ। ਮੈਨੂੰ ਲੱਗਦਾ ਕਿ ਸਾਡਾ ਤੁਹਾਨੂੰ ਬਹੁਤ ਚੰਗਾ ਲੱਗਾ ਹੋਊਗਾ ਤੇ ਤੁਸੀਂ ਇਸ ਨੂੰ ਪੂਰਾ ਇੰਜੋਏ ਕੀਤਾ ਹੋਊਗਾ ਤੇ ਬੱਚਿਆਂ ਨੂੰ ਵੀ ਪਤਾ ਲੱਗਾ ਹੋਊਗਾ ਕਿ ਕਿਸਾਨ ਜਿਹੜੇ ਆ ਉਹ ਕਿਸ ਤਰੀਕੇ ਦੇ ਨਾਲ ਪੁਰਾਣੇ ਸਮਿਆਂ ਦੇ ਵਿੱਚ ਖੇਤੀ ਕਰਦੇ ਸੀ, ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ, ਤੇ ਕਿਵੇਂ ਉਹ ਕਣਕਾਂ ਬੀਜਦੇ ਸੀਗੇ। ਤੈਨੂੰ ਕਰਮਾਂ ਵਾਲਿਆ ਖੈਰ ਹੋ ਗਈ ਉਰੇ। ਕੱਲੀ ਕਣਕ ਹੀ ਨਹੀਂ, ਜਦੋਂ ਕਿਤੇ ਝੋਨੇ ਦੀ ਫਸਲ ਜਦੋਂ ਬੀਜੀ ਜਾਂਦੀ ਸੀ ਉਦੋਂ ਜਿਹੜਾ ਰਫੱਡ ਮਾਰੀਦਾ ਸੀ, ਕੱਦੂ ਕਰੀਦਾ ਸੀ, ਉਹ ਵੀ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਹੀ ਕਿਸਾਨ ਸੁਹਾਗਾ ਉਹਦੇ ਚ ਮਾਰਦੇ ਸੀ, ਹਲ ਮਾਰਦੇ ਸੀ। ਤੇ ਅੱਜ ਕਣਕ ਦੀ ਬਿਜਾਈ ਆ, ਸੋ ਤੁਸੀਂ ਦੇਖਿਆ ਕਰਮਾਂ ਵਾਲਿਆ ਤਹਾਂ ਉਹਨੇ ਆਪਣਾ ਸੁਹਾਗਾ ਜਿਹੜਾ ਉਹ ਫਾਈਨਲ ਕਰ ਲਿਆ। ਆ ਜਾ ਉਰੇ। ਕਿੰਨੇ ਸਬਰ ਦੇ ਨਾਲ ਦੇਖੋ ਤੁਸੀਂ ਪਸ਼ੂ ਜਿਹੜੇ ਆ ਉਹਨਾਂ ਨੂੰ ਪਤਾ ਹੈ ਕਿ ਸਾਰਾ ਕੰਮ ਮੁਕਾ ਕੇ ਹੀ ਸਾਨੂੰ ਜਿਹੜਾ ਹੈਗਾ ਵੇਲ ਮਿਲਣੀ ਆ, ਛੁੱਟੀ ਮਿਲਣੀ ਆ। ਤਾਂ ਇਹ ਕਿਸਾਨ ਜਿਹੜੇ ਆ ਇੱਕ ਵੱਖਰੀ ਕਿਸਮ ਦੀ ਖੁਰਾਕ ਵੀ ਇਹਨਾਂ ਨੂੰ ਦਿੰਦੇ ਆ। ਜਿਵੇਂ ਜਿਵੇਂ ਮੌਸਮ ਬਦਲਦਾ ਉਵੇਂ ਉਵੇਂ ਇਹਨਾਂ ਬਲਦਾਂ ਨੂੰ ਤੇਲ ਜਾਂ ਹੋਰ ਵੱਖਰੀਆਂ ਵੱਖਰੀਆਂ ਕੌੜੀਆਂ ਕਸੈਲੀਆਂ ਚੀਜ਼ਾਂ ਵੀ ਦਿੰਦੇ ਆ ਤਾਂ ਕਿ ਇਹਨਾਂ 'ਚ ਤਾਕਤ ਬਣੀ ਰਵੇ। ਹੁਣ ਕਰਦੇ ਕਿਸਾਨ ਨਾਲ ਗੱਲ ਤੇ ਆ ਜਾਓ, ਸੁਣੋ ਤੁਸੀਂ ਕਿਸਾਨ ਕੀ ਕਹਿੰਦਾ, ਕਿੰਨੀ ਇਹਨਾਂ ਤੋਂ ਆਮਦਨ ਤੇ ਕਿੰਨੀ ਪੈਲੀ ਵਾਹੁੰਦਾ। ਆ ਜਾਓ ਸੁਣੋ। 45। ਅੱਛਾ, ਤੇ ਇਹਦੇ ਸਾਈਡਾਂ ਤੇ ਕਿੱਲੀਆਂ ਹੀ ਠੋਕੀਆਂ ਉਹਨਾਂ ਨੂੰ ਅਰਲੀਆਂ ਅਰਲੀ ਕਹਿੰਦੇ ਜੀ। ਹਾਂਜੀ। ਅੱਛਾ ਅੱਛਾ, ਚਲੋ ਲਾ ਬਸ ਖੋਲ ਲਓ ਤੁਸੀਂ। ਅੱਲਾ ਵਾਰਸ। ਤੇ ਸਾਰੇ ਦਿਨ ਚ ਕਿਸਾਨ ਜੇ ਹਲ ਵਾਵੇ ਤੇ ਕਿੰਨੀ ਪੈਲੀ ਵਾਹ ਲੈਂਦਾ? ਡਰਿਲ ਦਾ ਕਿ ਜਾਂ ਆਪਣਾ ਇਕੱਲਾ ਹਲ ਕਿੱਲਾ ਬਾਲ ਲੈਂਦਾ ਬੰਦਾ। 1 ਕਿੱਲਾ ਵਗ ਜਾਂਦਾ? ਹਾਂਜੀ, ਕਿੱਲਾ ਬਾਹ ਕੇ ਸੁਹਾਗ ਲੈਂਦਾ। ਤੇ ਪਸ਼ੂ ਥੱਕਦੇ ਨਹੀਂ ਜੀ? ਥੱਕਦੇ, ਇਹਨਾਂ ਨੂੰ ਗੁਜਾ ਵੀ ਪੂਰੀ ਦੇਣੀ ਪੈਂਦੀ ਹੈ ਨਾ। ਅੱਛਾ ਜੀ। ਹਾਂਜੀ। ਤੇ ਖੁਰਾਕ ਦੂਜੇ ਪਸ਼ੂਆਂ ਨੂੰ ਵੱਖਰੀ ਦਿੰਦੇ ਹੋ? ਹਾਂਜੀ, ਇਹਨਾਂ ਨੂੰ ਇਹ ਆਪਣਾ ਘੇ ਦੇਈਦਾ, ਵਿੱਚ ਹਾਲੋਂ ਪਾ ਕੇ ਤੇ ਕਾੜ ਕੇ ਗੁੜ ਪਾ ਕੇ ਦੇਈਦਾ। ਅੱਛਾ। ਹਾਂਜੀ।
ਇਹ ਦੂਜੇ ਪਸ਼ੂਆਂ ਨੂੰ ਵੱਖਰਾ ਦਿੰਦੇ ਹੋ ਰਸਮ? ਹਾਂ, ਜੋ ਉਹਨਾਂ ਨੂੰ ਦੂਸਰਾ ਉਹਦੀ ਮੰਮਣੀ ਹੁੰਦੀ ਆ ਜਾਂ ਆਪਣਾ ਖਾਲ ਬੰਡਾ ਜੇ ਉਹ। ਤੇ ਤੁਸੀਂ ਇਹਨਾਂ ਨਾਲ ਕਿੰਨੀ ਹੁਣ ਥਾਂ ਵਾਹੁੰਦੇ ਹੋ ਹਰ ਸਾਲ? ਹਰ ਸਾਲ ਤਾਂ ਮਾਸ਼ਾਅੱਲਾ ਇਹਨਾਂ ਦਾ ਅਸੀਂ ਤਾਂ ਕਿੱਲਿਆਂ ਦੇ ਕਿੱਲੇ ਘੇਰ ਲਈ ਦੇ ਕਣਕ ਦੇ। ਅੱਛਾ ਜੀ। ਅੱਜ ਵੀ 6-7 ਕਨਾਲਾਂ ਥਾਂ ਘੇਰਿਆ, ਉਹਦਾ ਕਿੱਲਾ ਵੀ ਘੇਰ ਲਈਦਾ, 2 ਕਿੱਲੇ ਵੀ ਕੱਢ ਲਈਦੇ ਇੱਕ ਜਗ੍ਹਾ ਹੋਵੇ ਤਾਂ। ਅੱਛਾ, ਕਿਰਾਏ ਤੇ ਕਰਦੇ ਹੋ ਕਿ ਆਪਦੀ ਵਾਹੁੰਦੇ ਹੋ? ਆਪਣੀ ਵੀ ਵਾਹੁੰਦੇ ਆ ਤੇ ਕਿਰਾਏ ਤੇ ਵੀ ਕਰਦੇ ਆ। ਕਿਰਾਇਆ ਕੀ ਰੇਟ ਲੈਂਦੇ ਹੋ ਕਿੱਲਾ ਜੇ ਵਾਹੁੰਦੇ ਹੋ ਤਾਂ ਬੀਜਦੇ ਹੋ ਤਾਂ? ਕਿੱਲੇ ਦੀ 1000 ਰੁਪਇਆ, ਆਪਣਾ ਵਿਗੇ ਦੀ 1000 ਰੁਪਇਆ ਚੱਲਦੀ ਹੈ, ਟਰੈਕਟਰ ਵਾਲੀ ਵਾਈ ਆ। ਵਾਹੀ ਹਾਂਜੀ। ਤੇ ਬਿਜਾਈ? ਬਿਜਾਈ ਜਿਹੜੀ ਇਹਦੀ ਹੈਗੀ ਆ ਆਪਣਾ 3000 ਰੁਪਇਆ। 3000? 3000 ਕਿੱਲੇ ਦਾ। ਅੱਛਾ ਅੱਛਾ ਬਮਾਏ ਸੁਹਾਗਾ ਵਿੱਚ ਹੀ। ਅੱਛਾ, ਨਾਲ ਕਿਰਾਇਆ ਵੀ ਕਰ ਲੈਂਦੇ ਹੋ? ਨਾਲ ਕਿਰਾਏ ਦਾ ਆ ਵੀ ਕਿਰਾਏ ਦਾ ਕੀਤਾ। ਅੱਛਾ, ਇਹ ਵੀ ਕਿਰਾਏ ਦਾ ਸੀ? ਇਹ ਵੀ ਕਿਰਾਏ ਦਾ ਕੀਤਾ। ਚਲੋ ਠੀਕ ਹੈ ਜੀ, ਥੈਂਕ ਯੂ। ਆਪਣੀ ਜਾਤੀ ਜ਼ਮੀਨ ਕੋਈ ਨਹੀਂ ਹੈਗੀ। ਅੱਛਾ ਅੱਛਾ, ਮਿਹਨਤ ਆਪਣੀ ਕਰਦੇ ਪਏ। ਮਿਹਨਤ ਕਰਦੇ ਹੋ ਤੁਸੀਂ? ਮਿਹਨਤ ਕਰਦੇ। ਚਲੋ ਵਧੀਆ। ਟਰੈਕਟਰ ਆ ਗਏ ਤੇ ਟਰੈਕਟਰਾਂ ਨਾਲ ਤੁਹਾਨੂੰ ਫਰਕ ਨਹੀਂ ਪਿਆ? ਫਿਰ ਟਰੈਕਟਰ ਆਪਦਾ ਕੰਮ ਕਰਨ ਲੱਗ ਗਏ ਤੇ ਇਹਨਾਂ ਨੂੰ ਕੰਮ ਘੱਟ ਨਹੀਂ ਗਿਆ ਇਹਨਾਂ ਦਾ? ਇਹਨਾਂ ਦਾ ਕੰਮ ਬਹੁਤ ਆ ਜੇ ਕਰਨਾ ਹੋਵੇ ਤਾਂ। ਅੱਛਾ। ਮੁੱਕਦਾ ਹੀ ਨਹੀਂ। ਲੋਕੀ ਇੱਥੇ ਜਰਾ ਪੈਸੇ ਤਾਂ ਥੋੜੇ ਜਿਹੇ ਨਾ ਫਿਰ ਗੇੜੇ ਉਨੇ ਲਵਾਉਂਦੇ ਜਿੰਨੇ ਮਾਂ ਜਿਹੜੇ ਡਰੇਲ ਦੇ ਹੁੰਦੇ ਆ। ਅੱਛਾ ਜੀ। ਉਹ ਇਸ ਕਰਕੇ ਥੋੜਾ ਜਿਹਾ ਕੰਮ ਘਟਾਇਆ ਹੈ। ਜਿਹੜਾ ਪੈਸੇ ਦੇਵੇ ਨਗਦ ਉਹਦਾ ਕਰ ਦੀਦਾ। अब कुछ नहीं चलना बंदा। ਕਦੀ ਕਿਸਾਨ ਨੂੰ ਤੁਸੀਂ ਆਪਦੇ ਜਾਨਵਰਾਂ ਦੇ ਨਾਲ ਗੱਲਾਂ ਕਰਦੇ ਸੁਣਿਆ? ਜੇ ਨਹੀਂ ਸੁਣਿਆ ਤਾਂ ਅੱਜ ਸੁਣ ਲਓ। ਦੇਖੋ ਕਿਸਾਨ ਕਿਵੇਂ ਆਪਣੇ ਬਲਦਾਂ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦਾ। ਤੱਤਾ ਤੱਤਾ, ਪੈਰ ਪੈਰ, ਉੱਪਰ ਉੱਪਰ, ਹੇਠਾਂ ਹੇਠਾਂ, ਇਹ ਕਿਵੇਂ ਗੱਲਾਂ ਕਰਦਾ ਤੇ ਕਿਵੇਂ ਸਮਝਦੇ ਨੇ। ਦੇਖੋ ਸਾਰੀ ਸਟੋਰੀ। ਲੈਲਪੁਰ ਦਾ ਨਾਂ ਜੱਗੇ ਜੱਟ ਨਾਲ ਜੁੜਿਆ। ਜੱਗੇ ਮਾਰਿਆ ਲੈਲਪੁਰ ਡਾਕਾ। ਅੱਜ ਤੁਹਾਨੂੰ ਫਿਰ ਲੈਲਪੁਰ ਲੈ ਕੇ ਆਏ ਆ। ਲਹਿੰਦੇ ਪੰਜਾਬ ਦੇ ਲੈਲਪੁਰ ਦਾ ਇਹ ਪਿੰਡ ਆ ਚੀਚਾ। ਚੀਚਾ 254। ਚੀਚਾ ਪਿੰਡ ਫੈਸਲਾਬਾਦੋਂ ਤੁਰੀਏ ਤਾਂ ਉਕਾੜੇ ਤੇ ਸਮੁੰਦਰੀ ਨੂੰ ਜਿਹੜੀ ਸੜਕ ਜਾਂਦੀ ਆ ਉਹਦੇ ਬਿਲਕੁਲ ਉੱਪਰ ਆ। ਤਾਂ ਇਸ ਪਿੰਡ ਦੇ ਵਿੱਚ ਆਪਾਂ ਇਸ ਕਿਸਾਨ ਦੇ ਨਾਲ ਕਰਾਂਗੇ ਗੱਲਾਂ ਬਾਤਾਂ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਕਿਵੇਂ ਹੁੰਦੀ ਸੀ ਪੁਰਾਣੀ ਖੇਤੀ। ਨਾਲੇ ਕਣਕ ਬੀਜਾਂਗੇ ਤੇ ਫਿਰ ਮਾਰਾਂਗੇ ਸੁਹਾਗਾ। ਆਜੋ ਮੇਰੇ ਨਾਲ। ਸੁਣ ਕੁੱਕੜ ਦੀ ਬਾਂਗ ਨੂੰ ਜਾਗ ਪਏ ਕਿਸਾਨ, ਹੱਥੀਂ ਦੰਦਲ ਦਾਤੀਆਂ ਖੇਤਾਂ ਦੇ ਵੱਲ ਜਾਣ। ਚਿੜੀ ਚੂਕਦੀ ਟਹਿਣੀਏ ਨੈਣਾ ਵਿੱਚ ਖੁਮਾਰ, ਸਾਂ ਸਾਂ ਕਰਦੀ ਸਿਰਾਂ ਤੋਂ ਉੱਡ ਜਾਂਦੀ ਕੋਈ ਡਾਰ। ਅੱਜ ਦੇ ਤਕਨੀਕੀ ਯੁੱਗ ਦੇ ਵਿੱਚ ਕਿਸਾਨ ਟਰੈਕਟਰ ਲੈ ਕੇ ਸੈਂਕੜੇ ਏਕੜ ਪੈਲੀ ਵਾਹ ਕੇ ਸ਼ਾਮ ਨੂੰ ਘਰੇ ਆ ਜਾਂਦਾ ਹੈ। ਪਰ ਉਦੋਂ ਇੱਕ ਹੀ ਹਲ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਸਾਂ ਅੱਧਾ ਕਿੱਲਾ ਜ਼ਮੀਨ ਵਾਹੀ ਜਾਂਦੀ ਸੀ। ਆਜੋ ਦੇਖੋ ਤੁਸੀਂ ਕਿੰਨੇ ਪਿਆਰ ਦੇ ਨਾਲ ਕਿਸਾਨ ਬਲਦਾਂ ਨਾਲ ਗੱਲਾਂ ਕਰਦਾ ਹੈ। ਕਣਕ ਬੀਜਣ ਲਈ ਜ਼ਮੀਨ ਪਹਿਲਾਂ ਤਿਆਰ ਕੀਤੀ ਹੋਈ ਆ। ਤਾਂ ਡਰਿੱਲ ਦੇ ਨਾਲ 4 ਪੋਰੀਆਂ ਨੇ, 4 ਔਰਾਂ ਨੇ ਡਰਿੱਲ ਦੀਆਂ, ਉਹਦੇ ਨਾਲ ਕਣਕ ਬੀਜਦਾ ਪਿਆ ਵਾ। ਦੇਖੋ ਸਾਡੇ ਇਹ ਚੀਜ਼ਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ ਕਿਤੇ ਵੀ ਸਾਨੂੰ ਇਹ ਦੇਖਣ ਲਈ ਨਹੀਂ ਮਿਲਦਾ ਕਿ ਬਲਦਾਂ ਨਾਲ ਖੇਤੀ ਅੱਜ ਵੀ ਹੁੰਦੀ ਹੋਵੇ। ਤਾਂ ਡਰਿੱਲ ਤੋਂ ਬਾਅਦ ਕਣਕ ਕੇਰਨ ਤੋਂ ਬਾਅਦ ਸੁਹਾਗਾ ਫੇਰਿਆ ਜਾਊਗਾ। ਬਲਦਾਂ ਦੀ ਵਾਹੀ ਜਿਹੜੀ ਆ ਉਹ ਕਿੰਨੀ ਔਖੀ ਹੁੰਦੀ ਆ। ਜਿੱਥੇ ਪਸ਼ੂ ਔਖੇ ਹੁੰਦੇ ਉੱਥੇ ਨਾਲ ਕਿਸਾਨ ਨੂੰ ਵੀ ਜਿਹੜਾ ਹੈਗਾ ਪੂਰੀ ਮੁਸ਼ੱਕਤ ਕਰਨੀ ਪੈਂਦੀ ਆ। ਇਹ ਡਰਿੱਲ ਦੇ ਨਾਲ ਕਣਕ ਦੀ ਬਿਜਾਈ ਹੋ ਰਹੀ ਆ ਤੇ ਇਹ ਪਹਿਲਾਂ ਇਸੇ ਤਰੀਕੇ ਦੇ ਨਾਲ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ। ਤੇ ਜਿਹੜੇ ਕਿਸਾਨ ਆ ਉਹ ਸਵੇਰੇ ਤੜਕੇ ਉੱਠ ਕੇ ਕੁੱਕੜ ਦੀ ਬਾਂਗ ਦੇ ਨਾਲ ਕਿਸਾਨ ਉੱਠਦਾ ਸੀਗਾ ਤੇ ਆਪਣੇ ਖੇਤਾਂ 'ਚ ਜਾ ਕੇ ਵਾਹੀ ਕਰਦਾ ਸੀਗਾ। ਸੋ ਇਹ ਵੇਖੋ ਤੁਸੀਂ ਅੱਜ ਵੀ ਬੜੇ ਸਮਿਆਂ ਬਾਅਦ ਅੱਜ ਡਰਿੱਲ ਵੇਖਣ ਨੂੰ ਮਿਲੀ ਹੈ ਕਿ ਡਰਿੱਲ ਦੇ ਨਾਲ ਉਹ ਵੀ ਪਸ਼ੂਆਂ ਦੇ ਨਾਲ ਜਿਹੜੀ ਹੈਗੀ ਆ ਖੇਤੀ ਉਹ ਕਿਸਾਨ ਕਰ ਰਹੇ ਆ। ਕਿਸਾਨ ਆਪਣੇ ਪਸ਼ੂਆਂ ਦੇ ਨਾਲ ਜਿਹੜੀਆਂ ਗੱਲਾਂ ਕਰ ਰਿਹਾ, ਜਿਹੜਾ ਉਹਨਾਂ ਨੂੰ ਇਸ਼ਾਰੇ ਕਰ ਰਿਹਾ, ਇਹ ਰਮਜ਼ਾਂ ਜਿਹੜੀਆਂ ਕਿਸਾਨ ਦੀਆਂ ਸਿਰਫ ਉਹਦੇ ਪਸ਼ੂ ਸਮਝ ਸਕਦੇ ਆ। ਜਿਵੇਂ ਤੱਤਾ ਤੱਤਾ, ਪੈਰ ਪੈਰ, ਹੇਠਾਂ ਹੇਠਾਂ ਕਹੀ ਜਾਂਦਾ, ਕਦੀ ਕਹਿੰਦਾ ਉੱਪਰ ਚੱਲ, ਵੱਟ ਵਾਲੇ ਪਾਸੇ ਨਹੀਂ ਜਾਣਾ, ਵੱਟ ਤੋਂ ਥੱਲੇ ਕਿਵੇਂ ਰਹਿਣਾ, ਸਿੱਧਾ ਤੁਰਨਾ। ਠੀਕ ਹੈ ਜੀ। ਉੱਪਰਲੇ ਦੇ ਇਸ਼ਾਰੇ ਵੱਖਰੇ ਆ, ਹੇਠਲੇ ਬਲਦ ਯਾਨੀ ਖੱਬੇ ਪਾਸੇ ਵਾਲੇ ਦੇ ਵੱਖਰੇ ਆ, ਸੱਜੇ ਪਾਸੇ ਵਾਲੇ ਦੇ ਇਸ਼ਾਰੇ ਵੱਖਰੇ ਆ। ਜਦੋਂ ਉਹਨੂੰ ਇਸ਼ਾਰਾ ਕਰਦਾ ਤਾਂ ਉਹ ਬਲਦ ਆਪਦੇ ਵਾਲੇ ਪਾਸੇ ਖਿੱਚਦਾ। ਜਦੋਂ ਹੇਠਲੇ ਨੂੰ ਇਸ਼ਾਰਾ ਕਰਦਾ ਤਾਂ ਹੇਠਲਾ ਬਲਦ ਆਪਦੇ ਵਾਲੇ ਪਾਸੇ ਖਿੱਚਦਾ ਤੇ ਪਰਲਾ ਘੁੰਮ ਕੇ ਗੇੜਾ ਲੈ ਆਉਂਦਾ। ਪਰਲੇ ਬਲਦ ਨੂੰ ਉੱਪਰ ਵਾਲਾ, ਉੱਤੇ ਵਾਲਾ ਬਲਦ ਕਹਿੰਦੇ। ਜਿਹੜਾ ਤਗੜਾ ਬਲਦ ਹੁੰਦਾ ਜਾਂ ਸਿਆਣਾ ਬਲਦ ਹੁੰਦਾ ਉਹਨੂੰ ਉੱਤੇ ਵਾਲੇ ਪਾਸੇ ਲਾਉਂਦੇ ਆ, ਕਿਉਂਕਿ ਗੇੜਾ ਖੱਬੇ ਪਾਸੇ ਨੂੰ ਮੁੜਨਾ ਹੁੰਦਾ। ਇਸ ਕਰਕੇ ਸੱਜੇ ਪਾਸੇ ਜਿਹੜਾ ਬਲਦ ਲੱਗਦਾ ਉਹ ਤਗੜਾ ਬਲਦ ਜਿਹੜਾ ਹੁੰਦਾ ਜ਼ੋਰ 'ਚ
ਉਹਨੂੰ ਲਾਉਂਦੇ ਆ। ਉਹਦਾ ਜ਼ੋਰ ਜ਼ਿਆਦਾ ਲੱਗਦਾ ਜਦੋਂ ਉੱਤੋਂ ਦੀ ਘੁੰਮ ਕੇ ਆਉਂਦਾ, ਉਹਨੂੰ ਘੇਰਾ ਵੀ ਜ਼ਿਆਦਾ ਪੈਂਦਾ ਕਿਉਂਕਿ ਹੇਠਲੇ ਨੇ ਨਾਲ ਹੀ ਮੁੜ ਪੈਣਾ, ਉੱਪਰਲੇ ਨੇ ਉੱਪਰ ਦੀ ਘੁੰਮ ਕੇ ਉਹਨੂੰ ਘੇਰਾ ਵੀ ਜ਼ਿਆਦਾ ਪੈਣਾ। ਸੋ ਇਹ ਕਈ ਤਰ੍ਹਾਂ ਦੀਆਂ ਜਿਹੜੀਆਂ ਹੈਗੇ ਸੀ ਕੰਮਕਾਰ ਜਾਂ ਕਈ ਤਰ੍ਹਾਂ ਦੇ ਇਹਨਾਂ ਨੂੰ ਪਸ਼ੂਆਂ ਨੂੰ ਬੁਲਾਉਣ ਦੇ, ਪਸ਼ੂਆਂ ਨੂੰ ਸਮਝਾਉਣ ਦੇ ਕਈ ਸ਼ਬਦ ਸੀ ਉਹਨਾਂ ਸਮੇਂ ਜੋ ਸਾਰੇ ਹੁਣ ਗਵਾ ਚੁੱਕਿਆ। ਇਹ ਵੀਡੀਓ ਜਿਹੜੀ ਆ ਇਹ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਅਤੇ ਉਹਦੇ ਨਾਲ ਨਾਲ ਬਜ਼ੁਰਗਾਂ ਨੂੰ ਵੀ ਦਿਖਾਇਓ। ਆਪਦਾ ਪੁਰਾਣਾ ਪੰਜਾਬ ਦੇਖ ਕੇ ਉਹ ਖੁਸ਼ ਹੋਣਗੇ ਤੇ ਅੱਗੇ ਵੀ ਨਾਲ ਤੁਸੀਂ ਦੇਖੀ ਜਾਓ। ਅਖੀਰ ਤੇ ਆਪਾਂ ਇਸ ਵੀਰ ਨਾਲ ਗੱਲ ਵੀ ਕਰਾਂਗੇ ਕਿ ਇਹ ਦਿਹਾੜੀ 'ਚ ਕਿੰਨੀ ਪੈਲੀ ਵਾਹ ਲੈਂਦਾ, ਤਾਂ ਕੀ ਇਹ ਕਿਰਾਇਆ ਵੀ ਕਰਦਾ, ਜੇ ਕਿਰਾਇਆ ਕਰਦਾ ਹੈ ਤੇ ਉਹ ਕਿੰਨਾ ਆ, ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਬਸ ਤੁਸੀਂ ਮੇਰੇ ਨਾਲ ਜੁੜੇ ਰਹੋ ਅਖੀਰ ਤੱਕ। ਆ ਜਾਓ। ਆ ਜਿਵੇਂ ਹੁਣ ਦੇ ਤਕਨੀਕੀ ਯੁੱਗ ਦੇ ਵਿੱਚ ਡਰਿੱਲ ਨੂੰ ਉੱਚਾ ਨੀਵਾਂ ਕੀਤਾ ਜਾਂਦਾ ਹੈ, ਉਵੇਂ ਇਹ ਜਿਹੜੀਆਂ ਡਰਿੱਲਾਂ ਹੈ ਇਹਨਾਂ ਨੂੰ ਵੀ ਉੱਚਾ ਨੀਵਾਂ ਕਰਨ ਦੀ ਤਕਨੀਕ ਸੀ। ਕਿੰਨਾ ਕੁ ਫਾਲਾ ਤੁਸੀਂ ਥੱਲੇ, ਕਿੰਨੀ ਡੂੰਘੀ ਕਣਕ ਕੇਰਨੀ ਆ, ਕਿੰਨੀ ਉੱਚੀ ਰੱਖਣੀ ਆ, ਜ਼ਮੀਨ ਜ਼ਿਆਦਾ ਗਿੱਲੀ ਹੈ ਤੇ ਉੱਚੀ ਰੱਖਣੀ ਆ, ਜੇ ਜਵੱਤਰ ਘੱਟ ਆ ਤੇ ਡੂੰਘਾ ਫਾਲਾ ਜਾਣਾ ਚਾਹੀਦਾ। ਇਹਦੀ ਸੈਟਿੰਗ ਜਿਹੜੀ ਆ ਉਹ ਵੀ ਦਿੱਤੀ ਹੋਈ ਸੀ। ਲਓ ਜੀ, ਕਿਸਾਨ ਨੇ ਡਰਿੱਲ ਲਈ ਜੇ ਖੋਲ ਤੇ ਡਰਿੱਲ ਬੰਦ ਕਰਕੇ ਹੁਣ ਇਹਨੇ ਰੇੜੇ ਤੇ ਲੱਦ ਲੈਣੀ ਆ ਤੇ ਉਧਰੋਂ ਜਿਹੜਾ ਹੈਗਾ ਮਸਜਿਦ ਦੇ ਵਿੱਚੋਂ ਨਮਾਜ਼ ਪੜ੍ਹਨ ਦੀ ਆਵਾਜ਼ ਵੀ ਤੁਹਾਨੂੰ ਮੱਠੀ ਮੱਠੀ ਸੁਣਾਈ ਦਿੰਦੀ ਹੋਵੇਗੀ। ਕਿੰਨਾ ਸੋਹਣਾ ਦ੍ਰਿਸ਼ ਆ ਪੰਜਾਬ ਦਾ। ਕਿਤੇ ਗੁਰਦੁਆਰਿਆਂ 'ਚੋਂ ਸਾਡੇ ਪਾਠੀ ਸਾਹਿਬਾਨ ਬੋਲਦੇ ਨੇ, ਕਿਤੇ ਮੰਦਰਾਂ ਦੀ ਆਵਾਜ਼ ਆਉਂਦੀ ਆ, ਕਿਤੇ ਮਸਜਿਦਾਂ ਦੇ ਵਿੱਚੋਂ ਮੌਲਵੀ ਸਾਹਿਬ ਜਿਹੜਾ ਉਹ ਬੋਲ ਰਹੇ ਹੁੰਦੇ ਨੇ। ਤਾਂ ਇਹਨੇ ਹੁਣ ਰੇੜੇ ਤੇ ਲੱਦ ਲੈਣਾ ਤੇ ਫਿਰ ਪਾ ਲੈਣਾ ਸੁਹਾਗਾ। ਡਰਿੱਲ ਦੇ ਅਗਲੇ ਬੰਨੇ ਜਿਹੜੀ ਆ ਲੱਕੜ ਇਹਨੇ ਫੜੀ ਹੋਈ ਆ, ਇਹਨੂੰ ਬੇਲ ਕਹਿੰਦੇ ਆ। ਤੇ ਇਵੇਂ ਹਲਦਾ ਫਾਲਾ ਹੁੰਦਾ ਪਿੱਛੇ ਤੇ ਉਹਦੀ ਬੇਲ ਜਿਹੜੀ ਆ ਉਹ ਅੱਗੇ ਪੰਜਾਲੀ ਦੇ ਵਿੱਚ ਫਸਾ ਕੇ ਤੇ ਉਹਨੂੰ ਬੰਨ੍ਹ ਦਿੱਤਾ ਜਾਂਦਾ ਰੱਸਿਆਂ ਦੇ ਨਾਲ। ਲਓ ਜੀ, ਇਹ ਸੁਹਾਗਾ ਹੈ, ਛੋਟਾ ਸੁਹਾਗਾ ਜਿਹੜਾ ਹੈਗਾ ਉਹ ਬਲਦਾਂ ਦੇ ਪਿੱਛੇ ਪਾ ਕੇ ਕਿਸਾਨ ਜਿਹੜੇ ਆ ਉਹ ਸੁਹਾਗਾ ਫੇਰਦੇ ਹੁੰਦੇ ਸੀ। ਇਹ ਪੰਜਾਲੀ ਬਲਦਾਂ ਨੂੰ ਪਾਈ ਹੋਈ ਆ, ਮੈਂ ਅਗਲੇ ਸਿਰੇ ਤੋਂ ਵੀ ਦਿਖਾਵਾਂਗਾ। ਤੇ ਇਹ ਹੁਣ ਰੱਸੇ ਪਾ ਕੇ ਦੋ ਕੰਨੀਆਂ ਤੇ ਸੁਹਾਗੇ ਤੇ ਆਹ ਦੇਖੋ ਇੰਜ ਰੱਸੇ ਪਾ ਕੇ ਇਹਨੂੰ ਬੰਨ੍ਹ ਦਿੱਤਾ ਜਾਂਦਾ ਸੀਗਾ। ਇਹ ਵਲ ਜਾਨੀ ਬਰਾਬਰ ਕਰਨ ਵਾਸਤੇ ਵਲ ਦਿੰਦੇ ਸੀ ਵੀ ਦੋਵੇਂ ਰੱਸੇ ਜਿਹੜੇ ਉਹ ਪ੍ਰੋਪਰ ਬਰਾਬਰ ਹੋ ਜਾਣ, ਤਾਂ ਕਿ ਵੱਧ ਘਾਟ ਜਿਹੜੀ ਹੈ ਨਾ ਉਹ ਨਾ ਹੋਵੇ। ਤਾਂ ਇਹ ਰੱਸੇ ਬਰਾਬਰ ਕਰਕੇ ਤੇ ਇਹ ਹੁਣ ਫੇਰ ਦੇਗਾ ਸੁਹਾਗਾ ਜਿਹੜੇ ਥਾਂ ਦੇ ਵਿੱਚ ਇਹਨੇ ਕਣਕ ਕੇਰੀ ਸੀ। ਤੇ ਆ ਜਾਓ ਤੁਸੀਂ ਅੱਗੇ ਦੇਖੋ। ਅੱਗੇ ਇਸ ਕਿਸਾਨ ਨਾਲ ਗੱਲ ਵੀ ਕਰਾਵਾਂਗੇ ਤੇ ਪੁੱਛਾਂਗੇ ਇਹਨੂੰ ਕਿ ਇੱਕ ਦਿਨ ਵਿੱਚ ਇਹਦੇ ਬਲਦ ਕਿੰਨੀ ਥਾਂ ਵਾਹ ਦਿੰਦੇ ਨੇ ਤੇ ਬਲਦਾਂ ਨੂੰ ਖਵਾਉਂਦਾ ਕੀ ਆ। ਉਹ ਸਾਰੀਆਂ ਗੱਲਾਂ ਅਖੀਰ ਤੇ ਹੋਣਗੀਆਂ। ਨਾਲ ਨਾਲ ਜੁੜੇ ਰਿਹਾ ਕਰੋ ਤੇ ਸ਼ੇਅਰ ਕਰਦੇ ਰਿਹਾ ਕਰੋ ਮਿੱਤਰੋ। ਕਿੰਨੀਆਂ ਸੋਹਣੀਆਂ ਚੀਜ਼ਾਂ ਉਸ ਪੁਰਾਤਨ ਪੰਜਾਬ ਦੀਆਂ, ਉਹਨਾਂ ਬਜ਼ੁਰਗਾਂ ਦੀਆਂ ਗੱਲਾਂ ਤੁਹਾਡੇ ਨਾਲ ਮੈਂ ਕਰਵਾਉਣਾ ਵਾ। ਬਣੇ ਅਖਾਰ ਹੋ ਗਈ ਕਰਮਾਂ ਵਾਲਿਆ। ਕਿਸਾਨ ਹੁਣ ਜਿਹੜੀ ਕਣਕ ਬੀਜੀ ਸੀ ਉਹਦੇ ਉੱਤੇ ਸੁਹਾਗਾ ਮਾਰ ਰਿਹਾ ਤੇ ਉਹਦੇ ਨਾਲ ਜਿਹੜੀ ਆ ਬਲਦਾਂ ਦੀ ਬੋਲੀ ਆ ਜਿਹਦੇ ਨਾਲ ਇਹਨਾਂ ਨੂੰ ਅੱਗੇ ਪਿੱਛੇ ਕਰਦੇ ਆ, ਉਹ ਨਾਲ ਨਾਲ ਉਹ ਬੋਲੀ ਬੋਲਦੇ ਆ। ਬਣੇ ਤਾਂ ਬਣੇ ਧੰਨੂ ਅੱਲਾ ਦਾ ਆਸਰਾ। ਤਾਂ ਹਾਂ ਦੇਖੋ ਕਿਵੇਂ ਕਿਸਾਨ ਦੀ ਬੋਲੀ ਜਿਹੜੀ ਆ ਉਹ ਪਸ਼ੂ ਸਮਝ ਜਾਂਦੇ ਆ। ਹਟ ਰੇ ਹਟ ਪੁੱਤ ਹਟ। ਜਿਵੇਂ ਕਹਿੰਦੇ ਨਾ, ਅੱਜ ਰੋ ਰਿਹਾ ਪੰਜਾਬ ਧਾਹਾਂ ਮਾਰ ਬੇਲੀਆ, ਮੁੱਕ ਗਈ ਤਰਿੰਜਣਾ ਚੋਂ ਚਰਖੇ ਦੀ ਘੂਕ, ਉਵੇਂ ਮੁੱਕੀ ਜਾਂਦਾ ਦਿਲਾਂ ਚੋਂ ਪਿਆਰ ਬੇਲੀਆ। ਸਾਈਡ ਤੇ ਹੋ ਜਾ, ਸਾਈਡ ਤੇ। ਪਸ਼ੂਆਂ ਦੇ ਨਾਲ ਜਿਹੜੀ ਵਾਹੀ ਆ ਕਿੰਨੀ ਔਖੀ ਹੁੰਦੀ ਸੀ। ਕਿਸ ਤਰੀਕੇ ਦੇ ਨਾਲ ਕਿਸਾਨ ਸਵੇਰੇ ਉੱਠ ਕੇ ਜਾ ਕੇ ਬਲਦਾਂ ਨਾਲ ਆਪਣੇ ਰੱਖ ਤੈਨੂੰ ਖੈਰ ਹੋ ਗਈ ਸੋਹਣੇ ਲਾਲ ਨੂੰ ਸੀ। ਉਸ ਤੋਂ ਬਾਅਦ ਪਾਣੀ ਦੇ ਕੋਈ ਪ੍ਰਬੰਧ ਨਹੀਂ ਸੀ ਹੁੰਦੇ, ਜਾਂ ਬਰਸਾਤਾਂ ਤੇ ਆਸਰਾ ਹੁੰਦਾ ਸੀ ਤੇ ਜਾਂ ਖੂਹਾਂ ਦਾ ਆਸਰਾ ਕਿਸਾਨੀ ਨੂੰ ਹੁੰਦਾ ਸੀਗਾ। ਅੱਜ ਕੱਲ੍ਹ ਮੋਟਰਾਂ ਵੀ ਆ ਗਈਆਂ, ਟਰੈਕਟਰ ਵੀ ਆ ਗਏ, ਕਿਸਾਨੀ ਸੌਖੀ ਹੋ ਗਈ ਆ। ਇਹ ਪੁਰਾਣੀ ਕਿਸਾਨੀ ਦਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੁਰਾਣੇ ਕਿਸਾਨ ਜਿਹੜੇ ਆ ਉਹ ਕਿੰਨੀ ਮਿਹਨਤ ਕਰਦੇ ਹੁੰਦੇ ਸੀਗੇ ਤੇ ਕਿੰਨੀ ਮਿਹਨਤ ਕਰਨ ਤੋਂ ਬਾਅਦ ਰੋਟੀ ਉਹਨਾਂ ਦੇ ਬੱਚਿਆਂ ਨੂੰ ਨਸੀਬ ਹੁੰਦੀ ਸੀ। ਆ ਰੱਖ ਲਾ ਤੈਨੂੰ ਅੱਲਾ ਦਾ ਆਸਰਾ। ਤਾਂ ਹਾਂ ਤੱਤਾ ਬਣੇ। ਸੋ ਇਹ ਆ ਉਹ ਪੁਰਾਣੀ ਖੇਤੀ ਕਰਨ ਦੇ ਤਰੀਕੇ ਜਿਹੜੇ ਤੁਹਾਨੂੰ ਅਸੀਂ ਦਿਖਾਏ ਆ। ਮੈਨੂੰ ਲੱਗਦਾ ਕਿ ਸਾਡਾ ਤੁਹਾਨੂੰ ਬਹੁਤ ਚੰਗਾ ਲੱਗਾ ਹੋਊਗਾ ਤੇ ਤੁਸੀਂ ਇਸ ਨੂੰ ਪੂਰਾ ਇੰਜੋਏ ਕੀਤਾ ਹੋਊਗਾ ਤੇ ਬੱਚਿਆਂ ਨੂੰ ਵੀ ਪਤਾ ਲੱਗਾ ਹੋਊਗਾ ਕਿ ਕਿਸਾਨ ਜਿਹੜੇ ਆ ਉਹ ਕਿਸ ਤਰੀਕੇ ਦੇ ਨਾਲ ਪੁਰਾਣੇ ਸਮਿਆਂ ਦੇ ਵਿੱਚ ਖੇਤੀ ਕਰਦੇ ਸੀ, ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ, ਤੇ ਕਿਵੇਂ ਉਹ ਕਣਕਾਂ ਬੀਜਦੇ ਸੀਗੇ। ਤੈਨੂੰ ਕਰਮਾਂ ਵਾਲਿਆ ਖੈਰ ਹੋ ਗਈ ਉਰੇ। ਕੱਲੀ ਕਣਕ ਹੀ ਨਹੀਂ, ਜਦੋਂ ਕਿਤੇ ਝੋਨੇ ਦੀ ਫਸਲ ਜਦੋਂ ਬੀਜੀ ਜਾਂਦੀ ਸੀ ਉਦੋਂ ਜਿਹੜਾ ਰਫੱਡ ਮਾਰੀਦਾ ਸੀ, ਕੱਦੂ ਕਰੀਦਾ ਸੀ, ਉਹ ਵੀ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਹੀ ਕਿਸਾਨ ਸੁਹਾਗਾ ਉਹਦੇ 'ਚ ਮਾਰਦੇ ਸੀ, ਹਲ ਮਾਰਦੇ ਸੀਗੇ। ਤੇ ਅੱਜ ਕਣਕ ਦੀ ਬਿਜਾਈ ਆ। ਸੋ ਤੁਸੀਂ ਦੇਖਿਆ ਕਰਮਾਂ ਵਾਲਿਆ ਤਾਂ ਉਹਨੇ ਆਪਣਾ ਸੁਹਾਗਾ ਜਿਹੜਾ ਉਹ ਫਾਈਨਲ ਕਰ ਲਿਆ।
ਆ ਜਾ ਉਰੇ। ਕਿੰਨੇ ਸਬਰ ਦੇ ਨਾਲ ਦੇਖੋ ਤੁਸੀਂ ਪਸ਼ੂ ਜਿਹੜੇ ਆ ਉਹਨਾਂ ਨੂੰ ਪਤਾ ਹੈ ਕਿ ਸਾਰਾ ਕੰਮ ਮੁਕਾ ਕੇ ਹੀ ਸਾਨੂੰ ਜਿਹੜਾ ਹੈਗਾ ਵੇਲ ਮਿਲਣੀ ਆ, ਛੁੱਟੀ ਮਿਲਣੀ ਆ। ਤਾਂ ਇਹ ਕਿਸਾਨ ਜਿਹੜੇ ਆ ਇੱਕ ਵੱਖਰੀ ਕਿਸਮ ਦੀ ਖੁਰਾਕ ਵੀ ਇਹਨਾਂ ਨੂੰ ਦਿੰਦੇ ਆ। ਜਿਵੇਂ ਜਿਵੇਂ ਮੌਸਮ ਬਦਲਦਾ ਹੈ ਉਵੇਂ ਉਵੇਂ ਇਹਨਾਂ ਬਲਦਾਂ ਨੂੰ ਤੇਲ ਜਾਂ ਹੋਰ ਵੱਖਰੀਆਂ ਵੱਖਰੀਆਂ ਕੌੜੀਆਂ ਕਸੈਲੀਆਂ ਚੀਜ਼ਾਂ ਵੀ ਦਿੰਦੇ ਆ ਤਾਂ ਕਿ ਇਹਨਾਂ 'ਚ ਤਾਕਤ ਬਣੀ ਰਵੇ। ਹੁਣ ਕਰਦੇ ਕਿਸਾਨ ਨਾਲ ਗੱਲ ਤੇ ਆ ਜਾਓ, ਸੁਣੋ ਤੁਸੀਂ ਕਿਸਾਨ ਕੀ ਕਹਿੰਦਾ ਹੈ, ਕਿੰਨੀ ਇਹਨਾਂ ਤੋਂ ਆਮਦਨ ਆ ਤੇ ਕਿੰਨੀ ਪੈਲੀ ਵਾਹੁੰਦਾ। ਆ ਜਾਓ ਸੁਣੋ। 45। ਅੱਛਾ, ਤੇ ਇਹਦੇ ਸਾਈਡਾਂ ਤੇ ਕਿੱਲੀਆਂ ਹੀ ਠੋਕੀਆਂ ਉਹਨਾਂ ਨੂੰ ਅਰਲੀਆਂ। ਅਰਲੀ ਕਹਿੰਦੇ ਜੀ? ਹਾਂਜੀ। ਅੱਛਾ ਅੱਛਾ, ਚਲੋ ਲਾ ਬਸ ਖੋਲ ਲਓ ਤੁਸੀਂ। ਅੱਲਾ ਵਾਰਸ। ਤੇ ਸਾਰੇ ਦਿਨ ਚ ਕਿਸਾਨ ਜੇ ਹਲ ਵਾਵੇ ਹਾਂਜੀ। ਤੇ ਕਿੰਨੀ ਪੈਲੀ ਵਾਹ ਲੈਂਦਾ? ਆ ਡਰਿਲ ਦਾ ਕਿ ਜਾਂ ਨਹੀਂ, ਇਕੱਲਾ ਹਲ? ਹਲ ਕਿੱਲਾ ਬਾਲ ਲੈਂਦਾ ਬੰਦਾ। 1 ਕਿੱਲਾ ਵਗ ਜਾਂਦਾ? ਹਾਂਜੀ, ਕਿੱਲਾ ਬਾਹ ਕੇ ਸੁਹਾਗ ਲੈਂਦਾ। ਤੇ ਪਸ਼ੂ ਥੱਕਦੇ ਨਹੀਂ ਜੀ? ਥੱਕਦਾ ਇਹਨਾਂ ਨੂੰ ਗੁਜਾਬ ਵੀ ਪੂਰੀ ਦੇਣੀ ਪੈਂਦੀ ਹੈ ਨਾ। ਅੱਛਾ ਜੀ। ਹਾਂਜੀ। ਤੇ ਖੁਰਾਕ ਦੂਜੇ ਪਸ਼ੂਆਂ ਨੂੰ ਵੱਖਰੀ ਦਿੰਦੇ ਹੋ? ਹਾਂਜੀ, ਇਹਨਾਂ ਨੂੰ ਇਹ ਆਪਣਾ ਘੇ ਦੇਈਦਾ ਵਿੱਚ ਹਾਲੋਂ ਪਾ ਕੇ ਤੇ ਕਾੜ ਕੇ ਗੁੜ ਪਾ ਕੇ ਦੇਈਦਾ। ਅੱਛਾ, ਹਾਂਜੀ। ਇਹ ਦੂਜੇ ਪਸ਼ੂਆਂ ਨੂੰ ਵੱਖਰਾ ਦਿੰਦੇ ਹੋ ਰਸਮ? ਹਾਂ, ਜੋ ਉਹਨਾਂ ਨੂੰ ਦੂਸਰਾ ਉਹਦੀ ਮੰਮਣੀ ਹੁੰਦੀ ਆ ਜਾਂ ਆਪਣਾ ਖਾਲ ਬੰਡਾ ਜੇ ਉਹ। ਤੇ ਤੁਸੀਂ ਇਹਨਾਂ ਨਾਲ ਕਿੰਨੀ ਥਾਂ ਵਾਹੁੰਦੇ ਹੋ ਹਰ ਸਾਲ? ਹਰ ਸਾਲ ਤਾਂ ਮਾਸ਼ਾਅੱਲਾ ਇਹਨਾਂ ਦਾ ਅਸੀਂ ਤਾਂ ਕਿੱਲਿਆਂ ਦੇ ਕਿੱਲੇ ਘੇਰ ਲਈ ਦੇ ਕਣਕ ਦੇ। ਅੱਛਾ ਜੀ। ਅੱਜ ਵੀ 6-7 ਕਨਾਲ ਥਾਂ ਘੇਰਿਆ, ਉਹਦਾ ਕਿੱਲਾ ਵੀ ਘੇਰ ਲਈਦਾ, 2 ਕਿੱਲੇ ਵੀ ਕੱਢ ਲਈਦੇ ਇੱਕ ਜਗ੍ਹਾ ਹੋਵੇ ਤਾਂ। ਅੱਛਾ, ਕਿਰਾਏ ਤੇ ਕਰਦੇ ਹੋ ਕਿ ਆਪਦੀ ਵਾਹੁੰਦੇ ਹੋ? ਆਪਣੀ ਵੀ ਵਾਹੁੰਦੇ ਆ ਤੇ ਕਿਰਾਏ ਤੇ ਵੀ ਕਰਦੇ ਆ। ਕਿਰਾਇਆ ਕੀ ਰੇਟ ਲੈਂਦੇ ਹੋ ਕਿੱਲਾ ਜੇ ਵਾਹੁੰਦੇ ਹੋ ਤੇ ਬੀਜਦੇ ਹੋ ਤਾਂ? ਕਿੱਲੇ ਦੀ 1000 ਰੁਪਇਆ, ਆਪਣਾ ਵਿਗੇ ਦੀ 1000 ਰੁਪਇਆ ਚੱਲਦੀ ਹੈ ਟਰੈਕਟਰ ਵਾਲੀ ਵਾਹੀ ਆ। ਵਾਹੀ? ਹਾਂਜੀ। ਤੇ ਬਜਾਈ? ਬਜਾਈ ਜਿਹੜੀ ਇਹਦੀ ਹੈਗੀ ਆ ਆਪਣਾ 3000 ਰੁਪਇਆ। 3000? 3000 ਕਿੱਲੇ ਦਾ। ਅੱਛਾ ਅੱਛਾ, ਬਮਾਏ ਸੁਹਾਗਾ ਵਿੱਚ ਹੀ। ਅੱਛਾ, ਨਾਲ ਕਿਰਾਇਆ ਵੀ ਕਰ ਲੈਂਦੇ ਹੋ? ਨਾਲ ਕਿਰਾਏ ਦਾ। ਆ ਵੀ ਕਿਰਾਏ ਦਾ ਕੀਤਾ। ਅੱਛਾ, ਇਹ ਵੀ ਕਿਰਾਏ ਦਾ ਸੀ? ਇਹ ਵੀ ਕਿਰਾਏ ਦਾ ਕੀਤਾ। ਚਲੋ ਠੀਕ ਹੈ ਜੀ, ਥੈਂਕ ਯੂ। ਆਪਣੀ ਜਾਤੀ ਜ਼ਮੀਨ ਕੋਈ ਨਹੀਂ ਹੈਗੀ। ਅੱਛਾ ਅੱਛਾ, ਮਿਹਨਤ ਆਪਣੀ ਕਰਦੇ ਪਏ। ਮਿਹਨਤ ਕਰਦੇ ਹੋ ਤੁਸੀਂ? ਮਿਹਨਤ ਕਰਦੇ। ਚਲੋ ਵਧੀਆ। ਟਰੈਕਟਰ ਆ ਗਏ ਤੇ ਟਰੈਕਟਰਾਂ ਨਾਲ ਤੁਹਾਨੂੰ ਫਰਕ ਨਹੀਂ ਪਿਆ? ਫਿਰ ਟਰੈਕਟਰ ਆਪਦਾ ਕੰਮ ਕਰਨ ਲੱਗ ਗਏ ਤੇ ਇਹਨਾਂ ਨੂੰ ਕੰਮ ਘੱਟ ਨਹੀਂ ਗਿਆ ਇਹਨਾਂ ਦਾ? ਇਹਨਾਂ ਦਾ ਕੰਮ ਬਹੁਤ ਆ ਜੇ ਕਰਨਾ ਹੋਵੇ ਤਾਂ। ਇਹ ਮੁੱਕਦਾ ਹੀ ਨਹੀਂ। ਲੋਕੀ ਇੱਥੇ ਜਰਾ ਪੈਸੇ ਤੋਂ ਥੋੜੇ ਜਿਹੇ ਨਾ ਫਿਰ ਜਿਹੜੇ ਉਨੇ ਲਵਾਉਂਦੇ ਜਿੰਨੇ ਮਾਂ ਜਿਹੜੇ ਡਰੇਲ ਦੇ ਹੁੰਦੇ ਆ। ਅੱਛਾ ਜੀ। ਉਹ ਇਸ ਕਰਕੇ ਥੋੜਾ ਜਿਹਾ ਕੰਮ ਘਟਾਇਆ ਹੈ। ਜਿਹੜਾ ਪੈਸੇ ਦੇਵੇ ਨਗਦ ਉਹਦਾ ਕਰ ਦਈਦਾ। ਉਹ ਕੁਛ ਨਹੀਂ ਚੱਲਦਾ ਬੰਦਾ। ਕਦੀ ਕਿਸਾਨ ਨੂੰ ਤੁਸੀਂ ਆਪਦੇ ਜਾਨਵਰਾਂ ਦੇ ਨਾਲ ਗੱਲਾਂ ਕਰਦੇ ਸੁਣਿਆ? ਜੇ ਨਹੀਂ ਸੁਣਿਆ ਤਾਂ ਅੱਜ ਸੁਣ ਲਓ। ਦੇਖੋ ਕਿਸਾਨ ਕਿਵੇਂ ਆਪਣੇ ਬਲਦਾਂ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦਾ। ਤੱਤਾ ਤੱਤਾ, ਪੈਰ ਪੈਰ, ਉੱਪਰ ਉੱਪਰ, ਹੇਠਾਂ ਹੇਠਾਂ, ਇਹ ਕਿਵੇਂ ਗੱਲਾਂ ਕਰਦਾ ਤੇ ਕਿਵੇਂ ਸਮਝਦੇ ਨੇ। ਦੇਖੋ ਸਾਰੀ ਸਟੋਰੀ। ਲੈਲਪੁਰ ਦਾ ਨਾਂ ਜੱਗੇ ਜੱਟ ਨਾਲ ਜੁੜਿਆ। ਜੱਗੇ ਮਾਰਿਆ ਲੈਲਪੁਰ ਡਾਕਾ। ਅੱਜ ਤੁਹਾਨੂੰ ਫਿਰ ਲੈਲਪੁਰ ਲੈ ਕੇ ਆਏ ਆ। ਲਹਿੰਦੇ ਪੰਜਾਬ ਦੇ ਲੈਲਪੁਰ ਦਾ ਇਹ ਪਿੰਡ ਆ ਚੀਚਾ। ਚੀਚਾ 254। ਚੀਚਾ ਪਿੰਡ ਫੈਸਲਾਬਾਦੋਂ ਤੁਰੀਏ ਤਾਂ ਉਕਾੜੇ ਤੇ ਸਮੁੰਦਰੀ ਨੂੰ ਜਿਹੜੀ ਸੜਕ ਜਾਂਦੀ ਆ ਉਹਦੇ ਬਿਲਕੁਲ ਉੱਪਰ ਆ। ਤਾਂ ਇਸ ਪਿੰਡ ਦੇ ਵਿੱਚ ਆਪਾਂ ਇਸ ਕਿਸਾਨ ਦੇ ਨਾਲ ਕਰਾਂਗੇ ਗੱਲਾਂ ਬਾਤਾਂ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਕਿਵੇਂ ਹੁੰਦੀ ਸੀ ਪੁਰਾਣੀ ਖੇਤੀ। ਨਾਲੇ ਕਣਕ ਬੀਜਾਂਗੇ ਤੇ ਫਿਰ ਮਾਰਾਂਗੇ ਸੁਹਾਗਾ। ਆਜੋ ਮੇਰੇ ਨਾਲ। ਸੁਣ ਕੁੱਕੜ ਦੀ ਬਾਂਗ ਨੂੰ ਜਾਗ ਪਏ ਕਿਸਾਨ, ਹੱਥੀਂ ਦੰਦਲ ਦਾਤੀਆਂ ਖੇਤਾਂ ਦੇ ਵੱਲ ਜਾਣ। ਚਿੜੀ ਚੂਕਦੀ ਟਹਿਣੀਏ ਨੈਣਾ ਵਿੱਚ ਖੁਮਾਰ, ਸਾਂ ਸਾਂ ਕਰਦੀ ਸਿਰਾਂ ਤੋਂ ਉੱਡ ਜਾਂਦੀ ਕੋਈ ਡਾਰ। ਅੱਜ ਦੇ ਤਕਨੀਕੀ ਯੁੱਗ ਦੇ ਵਿੱਚ ਕਿਸਾਨ ਟਰੈਕਟਰ ਲੈ ਕੇ ਸੈਂਕੜੇ ਏਕੜ ਪੈਲੀ ਵਾਹ ਕੇ ਸ਼ਾਮ ਨੂੰ ਘਰੇ ਆ ਜਾਂਦਾ ਹੈ। ਪਰ ਉਦੋਂ ਇੱਕ ਹੀ ਹਲ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਸਾਂ ਅੱਧਾ ਕਿੱਲਾ ਜ਼ਮੀਨ ਵਾਹੀ ਜਾਂਦੀ ਸੀ। ਆਜੋ ਦੇਖੋ ਤੁਸੀਂ ਕਿੰਨੇ ਪਿਆਰ ਦੇ ਨਾਲ ਕਿਸਾਨ ਬਲਦਾਂ ਨਾਲ ਗੱਲਾਂ ਕਰਦਾ। ਕਣਕ ਬੀਜਣ ਲਈ ਜ਼ਮੀਨ ਪਹਿਲਾਂ ਤਿਆਰ ਕੀਤੀ ਹੋਈ ਆ। ਤਾਂ ਡਰਿੱਲ ਦੇ ਨਾਲ 4 ਪੋਰੀਆਂ ਨੇ, 4 ਓਰਾਂ ਨੇ ਡਰਿੱਲ ਦੀਆਂ, ਉਹਦੇ ਨਾਲ ਕਣਕ ਬੀਜਦਾ ਪਿਆ ਵਾ। ਦੇਖੋ ਸਾਡੇ ਇਹ ਚੀਜ਼ਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ ਕਿਤੇ ਵੀ ਸਾਨੂੰ ਇਹ ਦੇਖਣ ਲਈ ਨਹੀਂ ਮਿਲਦਾ ਕਿ ਬਲਦਾਂ ਨਾਲ ਖੇਤੀ ਅੱਜ ਵੀ ਹੁੰਦੀ ਹੋਵੇ। ਤਾਂ ਡਰਿੱਲ ਤੋਂ ਬਾਅਦ ਕਣਕ ਕੇਰਨ ਤੋਂ ਬਾਅਦ ਸੁਹਾਗਾ ਫੇਰਿਆ ਜਾਊਗਾ। ਬਲਦਾਂ ਦੀ ਵਾਹੀ ਜਿਹੜੀ ਆ ਉਹ ਕਿੰਨੀ ਔਖੀ ਹੁੰਦੀ ਆ। ਜਿੱਥੇ ਪਸ਼ੂ ਔਖੇ ਹੁੰਦੇ ਉੱਥੇ ਨਾਲ ਕਿਸਾਨ ਨੂੰ ਵੀ ਜਿਹੜਾ ਹੈਗਾ ਪੂਰੀ ਮੁਸ਼ੱਕਤ ਕਰਨੀ ਪੈਂਦੀ ਆ। ਇਹ ਡਰਿੱਲ ਦੇ ਨਾਲ ਕਣਕ ਦੀ ਬਿਜਾਈ ਹੋ ਰਹੀ ਆ।
ਤੇ ਇਹ ਪਹਿਲਾਂ ਇਸੇ ਤਰੀਕੇ ਦੇ ਨਾਲ ਬਲਦਾਂ ਦੇ ਨਾਲ ਝੋਟਿਆਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ ਤੇ ਜਿਹੜੇ ਕਿਸਾਨ ਆ ਉਹ ਸਵੇਰੇ ਤੜਕੇ ਉੱਠ ਕੇ ਕੁੱਕੜ ਦੀ ਬਾਂਗ ਦੇ ਨਾਲ ਕਿਸਾਨ ਉੱਠਦਾ ਸੀਗਾ ਤੇ ਆਪਣੇ ਖੇਤਾਂ 'ਚ ਜਾ ਕੇ ਵਾਹੀ ਕਰਦਾ ਸੀਗਾ। ਸੋ ਇਹ ਵੇਖੋ ਤੁਸੀਂ ਅੱਜ ਵੀ ਬੜੇ ਸਮਿਆਂ ਬਾਅਦ ਅੱਜ ਡਰਿੱਲ ਵੇਖਣ ਨੂੰ ਮਿਲੀ ਹੈ ਕਿ ਡਰਿੱਲ ਦੇ ਨਾਲ ਉਹ ਵੀ ਪਸ਼ੂਆਂ ਦੇ ਨਾਲ ਜਿਹੜੀ ਹੈਗੀ ਆ ਖੇਤੀ ਉਹ ਕਿਸਾਨ ਕਰ ਰਹੇ ਆ। ਕਿਸਾਨ ਆਪਣੇ ਪਸ਼ੂਆਂ ਦੇ ਨਾਲ ਜਿਹੜੀਆਂ ਗੱਲਾਂ ਕਰ ਰਿਹਾ, ਜਿਹੜਾ ਉਹਨਾਂ ਨੂੰ ਇਸ਼ਾਰੇ ਕਰ ਰਿਹਾ, ਇਹ ਰਮਜ਼ਾਂ ਜਿਹੜੀਆਂ ਕਿਸਾਨ ਦੀਆਂ ਸਿਰਫ ਉਹਦੇ ਪਸ਼ੂ ਸਮਝ ਸਕਦੇ ਆ। ਜਿਵੇਂ ਤੱਤਾ ਤੱਤਾ, ਪੈਰ ਪੈਰ, ਹੇਠਾਂ ਹੇਠਾਂ ਕਹੀ ਜਾਂਦਾ, ਕਦੀ ਕਹਿੰਦਾ ਉੱਪਰ ਚੱਲ, ਵੱਟ ਵਾਲੇ ਪਾਸੇ ਨਹੀਂ ਜਾਣਾ, ਵੱਟ ਤੋਂ ਥੱਲੇ ਕਿਵੇਂ ਰਹਿਣਾ, ਸਿੱਧਾ ਤੁਰਨਾ, ਠੀਕ ਹੈ ਜੀ। ਉੱਪਰਲੇ ਦੇ ਇਸ਼ਾਰੇ ਵੱਖਰੇ ਆ, ਹੇਠਲੇ ਬਲਦ ਯਾਨੀ ਖੱਬੇ ਪਾਸੇ ਵਾਲੇ ਦੇ ਵੱਖਰੇ ਆ, ਸੱਜੇ ਪਾਸੇ ਵਾਲੇ ਦੇ ਇਸ਼ਾਰੇ ਵੱਖਰੇ ਆ। ਜਦੋਂ ਉਹਨੂੰ ਇਸ਼ਾਰਾ ਕਰਦਾ ਤਾਂ ਉਹ ਬਲਦ ਆਪਦੇ ਵਾਲੇ ਪਾਸੇ ਖਿੱਚਦਾ, ਜਦੋਂ ਹੇਠਲੇ ਨੂੰ ਇਸ਼ਾਰਾ ਕਰਦਾ ਤਾਂ ਹੇਠਲਾ ਬਲਦ ਆਪਦੇ ਵਾਲੇ ਪਾਸੇ ਖਿੱਚਦਾ ਤੇ ਪਰਲਾ ਘੁੰਮ ਕੇ ਗੇੜਾ ਲੈ ਆਉਂਦਾ। ਪਰਲੇ ਬਲਦ ਨੂੰ ਉੱਪਰ ਵਾਲਾ, ਉੱਤੇ ਵਾਲਾ ਬਲਦ ਕਹਿੰਦੇ। ਜਿਹੜਾ ਤਗੜਾ ਬਲਦ ਹੁੰਦਾ ਜਾਂ ਸਿਆਣਾ ਬਲਦ ਹੁੰਦਾ ਉਹਨੂੰ ਉੱਤੇ ਵਾਲੇ ਪਾਸੇ ਲਾਉਂਦੇ ਆ, ਕਿਉਂਕਿ ਗੇੜਾ ਖੱਬੇ ਪਾਸੇ ਨੂੰ ਮੁੜਨਾ ਹੁੰਦਾ। ਇਸ ਕਰਕੇ ਸੱਜੇ ਪਾਸੇ ਜਿਹੜਾ ਬਲਦ ਲੱਗਦਾ ਉਹ ਤਗੜਾ ਬਲਦ ਜਿਹੜਾ ਹੁੰਦਾ ਜ਼ੋਰ 'ਚ ਉਹਨੂੰ ਲਾਉਂਦੇ ਆ। ਉਹਦਾ ਜ਼ੋਰ ਜ਼ਿਆਦਾ ਲੱਗਦਾ, ਜਦੋਂ ਉੱਤੋਂ ਦੀ ਘੁੰਮ ਕੇ ਆਉਂਦਾ ਉਹਨੂੰ ਘੇਰਾ ਵੀ ਜ਼ਿਆਦਾ ਪੈਂਦਾ, ਕਿਉਂਕਿ ਹੇਠਲੇ ਨੇ ਨਾਲ ਹੀ ਮੁੜ ਪੈਣਾ, ਉੱਪਰਲੇ ਨੇ ਉੱਪਰ ਦੀ ਘੁੰਮ ਕੇ ਉਹਨੂੰ ਘੇਰਾ ਵੀ ਜ਼ਿਆਦਾ ਪੈਣਾ। ਸੋ ਇਹ ਕਈ ਤਰ੍ਹਾਂ ਦੀਆਂ ਜਿਹੜੀਆਂ ਹੈਗੇ ਸੀ ਕੰਮਕਾਰ, ਜਾਂ ਕਈ ਤਰ੍ਹਾਂ ਦੇ ਇਹਨਾਂ ਨੂੰ ਪਸ਼ੂਆਂ ਨੂੰ ਬੁਲਾਉਣ ਦੇ, ਪਸ਼ੂਆਂ ਨੂੰ ਸਮਝਾਉਣ ਦੇ ਕਈ ਸ਼ਬਦ ਸੀ ਉਹਨਾਂ ਸਮੇਂ, ਜੋ ਸਾਰੇ ਹੁਣ ਗਵਾ ਚੁੱਕਿਆ। ਇਹ ਵੀਡੀਓ ਜਿਹੜੀ ਆ ਇਹ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਅਤੇ ਉਹਦੇ ਨਾਲ ਨਾਲ ਬਜ਼ੁਰਗਾਂ ਨੂੰ ਵੀ ਦਿਖਾਇਓ। ਆਪਦਾ ਪੁਰਾਣਾ ਪੰਜਾਬ ਦੇਖ ਕੇ ਉਹ ਖੁਸ਼ ਹੋਣਗੇ ਤੇ ਅੱਗੇ ਵੀ ਨਾਲ ਤੁਸੀਂ ਦੇਖੀ ਜਾਓ। ਅਖੀਰ ਤੇ ਆਪਾਂ ਇਸ ਵੀਰ ਨਾਲ ਗੱਲ ਵੀ ਕਰਾਂਗੇ ਕਿ ਇਹ ਦਿਹਾੜੀ 'ਚ ਕਿੰਨੀ ਪੈਲੀ ਵਾਹ ਲੈਂਦਾ, ਤਾਂ ਕੀ ਇਹ ਕਿਰਾਇਆ ਵੀ ਕਰਦਾ, ਜੇ ਕਿਰਾਇਆ ਕਰਦਾ ਹੈ ਤੇ ਉਹ ਕਿੰਨਾ ਆ, ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਬਸ ਤੁਸੀਂ ਮੇਰੇ ਨਾਲ ਜੁੜੇ ਰਹੋ ਅਖੀਰ ਤੱਕ। ਆ ਜਾਓ। ਜਿਵੇਂ ਹੁਣ ਦੇ ਤਕਨੀਕੀ ਯੁੱਗ ਦੇ ਵਿੱਚ ਡਰਿੱਲ ਨੂੰ ਉੱਚਾ ਨੀਵਾਂ ਕੀਤਾ ਜਾਂਦਾ ਹੈ, ਉਵੇਂ ਇਹ ਜਿਹੜੀਆਂ ਡਰਿੱਲਾਂ ਹੈ ਇਹਨਾਂ ਨੂੰ ਵੀ ਉੱਚਾ ਨੀਵਾਂ ਕਰਨ ਦੀ ਤਕਨੀਕ ਸੀ। ਕਿੰਨਾ ਕੁ ਫਾਲਾ ਤੁਸੀਂ ਥੱਲੇ, ਕਿੰਨੀ ਡੂੰਘੀ ਕਣਕ ਕੇਰਨੀ ਆ, ਕਿੰਨੀ ਉੱਚੀ ਰੱਖਣੀ ਆ, ਜ਼ਮੀਨ ਜ਼ਿਆਦਾ ਗਿੱਲੀ ਹੈ ਤਾਂ ਉੱਚੀ ਰੱਖਣੀ ਆ, ਜੇ ਜਵੱਤਰ ਘੱਟ ਆ ਤਾਂ ਡੂੰਘਾ ਫਾਲਾ ਜਾਣਾ ਚਾਹੀਦਾ। ਇਹਦੀ ਸੈਟਿੰਗ ਜਿਹੜੀ ਆ ਉਹ ਵੀ ਦਿੱਤੀ ਹੋਈ ਸੀ। ਲਓ ਜੀ, ਕਿਸਾਨ ਨੇ ਡਰਿੱਲ ਲਈ ਜੇ ਖੋਲ ਤੇ ਡਰਿੱਲ ਬੰਦ ਕਰਕੇ ਹੁਣ ਇਹਨੇ ਰੇੜੇ ਤੇ ਲੱਦ ਲੈਣੀ ਆ। ਤੇ ਉਧਰੋਂ ਜਿਹੜਾ ਹੈਗਾ ਮਸਜਿਦ ਦੇ ਵਿੱਚੋਂ ਨਮਾਜ਼ ਪੜ੍ਹਨ ਦੀ ਆਵਾਜ਼ ਵੀ ਤੁਹਾਨੂੰ ਮੱਠੀ ਮੱਠੀ ਸੁਣਾਈ ਦਿੰਦੀ ਹੋਵੇਗੀ। ਕਿੰਨਾ ਸੋਹਣਾ ਦ੍ਰਿਸ਼ ਆ ਪੰਜਾਬ ਦਾ। ਕਿਤੇ ਗੁਰਦੁਆਰਿਆਂ 'ਚੋਂ ਸਾਡੇ ਪਾਠੀ ਸਾਹਿਬਾਨ ਬੋਲਦੇ ਨੇ, ਕਿਤੇ ਮੰਦਰਾਂ ਦੀ ਆਵਾਜ਼ ਆਉਂਦੀ ਹੈ, ਕਿਤੇ ਮਸਜਿਦਾਂ ਦੇ ਵਿੱਚੋਂ ਮੌਲਵੀ ਸਾਹਿਬ ਜਿਹੜਾ ਉਹ ਬੋਲ ਰਹੇ ਹੁੰਦੇ ਨੇ। ਤਾਂ ਇਹਨੇ ਹੁਣ ਰੇੜੇ ਤੇ ਲੱਦ ਲੈਣਾ ਤੇ ਫਿਰ ਪਾ ਲੈਣਾ ਸੁਹਾਗਾ। ਡਰਿੱਲ ਦੇ ਅਗਲੇ ਬੰਨੇ ਜਿਹੜੀ ਆ ਲੱਕੜ ਇਹਨੇ ਫੜੀ ਹੋਈ ਆ, ਇਹਨੂੰ ਬੇਲ ਕਹਿੰਦੇ ਆ। ਤੇ ਇਵੇਂ ਹਲਦਾ ਫਾਲਾ ਹੁੰਦਾ ਪਿੱਛੇ, ਤੇ ਉਹਦੀ ਬੇਲ ਜਿਹੜੀ ਆ ਉਹ ਅੱਗੇ ਪੰਜਾਲੀ ਦੇ ਵਿੱਚ ਫਸਾ ਕੇ ਤੇ ਉਹਨੂੰ ਬੰਨ੍ਹ ਦਿੱਤਾ ਜਾਂਦਾ ਰੱਸਿਆਂ ਦੇ ਨਾਲ। ਲਓ ਜੀ, ਇਹ ਸੁਹਾਗਾ ਹੈ, ਛੋਟਾ ਸੁਹਾਗਾ ਜਿਹੜਾ ਹੈਗਾ ਉਹ ਬਲਦਾਂ ਦੇ ਪਿੱਛੇ ਪਾ ਕੇ ਕਿਸਾਨ ਜਿਹੜੇ ਆ ਉਹ ਸੁਹਾਗਾ ਫੇਰਦੇ ਹੁੰਦੇ ਸੀ। ਇਹ ਪੰਜਾਲੀ ਬਲਦਾਂ ਨੂੰ ਪਾਈ ਹੋਈ ਆ, ਮੈਂ ਅਗਲੇ ਸਿਰੇ ਤੋਂ ਵੀ ਦਿਖਾਵਾਂਗਾ। ਤੇ ਇਹ ਹੁਣ ਰੱਸੇ ਪਾ ਕੇ ਦੋ ਕੰਨੀਆਂ ਤੇ ਸੁਹਾਗੇ ਤੇ ਆਹ ਦੇਖੋ ਇੰਝ ਰੱਸੇ ਪਾ ਕੇ ਇਹਨੂੰ ਬੰਨ੍ਹ ਦਿੱਤਾ ਜਾਂਦਾ ਸੀਗਾ। ਇਹ ਵਲ ਜਾਨੀ ਬਰਾਬਰ ਕਰਨ ਵਾਸਤੇ ਵਲ ਦਿੰਦੇ ਸੀ ਵੀ ਦੋਵੇਂ ਰੱਸੇ ਜਿਹੜੇ ਉਹ ਪ੍ਰੋਪਰ ਬਰਾਬਰ ਹੋ ਜਾਣ, ਤਾਂ ਕਿ ਵਾਧ ਘਾਟ ਜਿਹੜੀ ਹੈ ਨਾ ਉਹ ਨਾ ਹੋਵੇ। ਤਾਂ ਇਹ ਰੱਸੇ ਬਰਾਬਰ ਕਰਕੇ ਤੇ ਇਹ ਹੁਣ ਫੇਰ ਦੇਗਾ ਸੁਹਾਗਾ ਜਿਹੜੇ ਥਾਂ ਦੇ ਵਿੱਚ ਇਹਨੇ ਕਣਕ ਕੇਰੀ ਸੀ। ਤੇ ਆ ਜਾਓ ਤੁਸੀਂ ਅੱਗੇ ਦੇਖੋ। ਅੱਗੇ ਇਸ ਕਿਸਾਨ ਨਾਲ ਗੱਲ ਵੀ ਕਰਾਵਾਂਗੇ ਤੇ ਪੁੱਛਾਂਗੇ ਇਹਨੂੰ ਕਿ ਇੱਕ ਦਿਨ ਵਿੱਚ ਇਹਦੇ ਬਲਦ ਕਿੰਨੀ ਥਾਂ ਵਾਹ ਦਿੰਦੇ ਨੇ ਤੇ ਬਲਦਾਂ ਨੂੰ ਖਵਾਉਂਦਾ ਕੀ ਆ। ਉਹ ਸਾਰੀਆਂ ਗੱਲਾਂ ਅਖੀਰ ਤੇ ਹੋਣਗੀਆਂ। ਨਾਲ ਨਾਲ ਜੁੜੇ ਰਿਹਾ ਕਰੋ ਤੇ ਸ਼ੇਅਰ ਕਰਦੇ ਰਿਹਾ ਕਰੋ ਮਿੱਤਰੋ। ਕਿੰਨੀਆਂ ਸੋਹਣੀਆਂ ਚੀਜ਼ਾਂ ਉਸ ਪੁਰਾਤਨ ਪੰਜਾਬ ਦੀਆਂ, ਉਹਨਾਂ ਬਜ਼ੁਰਗਾਂ ਦੀਆਂ ਗੱਲਾਂ ਤੁਹਾਡੇ ਨਾਲ ਮੈਂ ਕਰਵਾਉਣਾ ਵਾ। ਅਖਾਰ ਹੋ ਗਈ ਕਰਮਾਂ ਵਾਲਿਆ। ਕਿਸਾਨ ਹੁਣ ਜਿਹੜੀ ਕਣਕ ਬੀਜੀ ਸੀ ਉਹਦੇ ਉੱਤੇ ਸੁਹਾਗਾ ਮਾਰ ਰਿਹਾ ਤੇ ਉਹਦੇ ਨਾਲ ਜਿਹੜੀ ਆ ਬਲਦਾਂ ਦੀ ਤੈਨੂੰ ਅੱਲਾ ਦਾ ਬੋਲੀ ਆ ਜਿਹਦੇ ਨਾਲ ਇਹਨਾਂ ਨੂੰ ਅੱਗੇ ਪਿੱਛੇ ਕਰਦੇ ਆ, ਉਹ ਨਾਲ ਨਾਲ ਉਹ ਬੋਲੀ ਵੀ ਬੋਲਦੇ ਆ। ਤਖਤ ਬਣੇ ਤਹਾਂ ਬੰਨੇ, ਤੈਨੂੰ ਅੱਲਾ ਦਾ ਆਸਰਾ ਤਹਾਂ। ਦੇਖੋ ਕਿਵੇਂ ਕਿਸਾਨ ਦੀ ਬੋਲੀ ਜਿਹੜੀ ਆ ਉਹ ਪਸ਼ੂ ਸਮਝ ਜਾਂਦੇ ਆ। ਹਟ ਰੇ, ਹਟ ਪੁੱਤ ਹਟ। ਜਿਵੇਂ ਕਹਿੰਦੇ ਨਾ, ਅੱਜ ਰੋ ਰਿਹਾ ਪੰਜਾਬ ਧਾਹਾਂ ਮਾਰ ਬੇਲੀਆ, ਮੁੱਕ ਗਈ ਤਰਿੰਜਣਾ ਚੋਂ ਚਰਖੇ ਦੀ ਘੂਕ, ਉਵੇਂ ਮੁੱਕੀ ਜਾਂਦਾ ਦਿਲਾਂ ਚੋਂ ਪਿਆਰ ਬੇਲੀਆ। ਸਾਈਡ ਤੇ ਹੋ ਜਾ, ਸਾਈਡ ਤੇ। ਪਸ਼ੂਆਂ ਦੇ ਨਾਲ ਜਿਹੜੀ ਵਾਹੀ ਆ ਹਟ ਹਟ ਉਰੇ ਪੁੱਤ, ਕਿੰਨੀ ਔਖੀ ਹੁੰਦੀ ਸੀ। ਕਿਸ ਤਰੀਕੇ ਦੇ ਨਾਲ ਕਿਸਾਨ ਸਵੇਰੇ ਉੱਠ ਕੇ ਜਾ ਕੇ ਬਲਦਾਂ ਨਾਲ ਉਰੇ ਰੱਖ, ਤੈਨੂੰ ਖੈਰ ਹੋ ਗਈ ਸੋਹਣੇ ਲਾਲ ਨੂੰ। ਉਸ ਤੋਂ ਬਾਅਦ ਪਾਣੀ ਦੇ ਕੋਈ ਪ੍ਰਬੰਧ ਨਹੀਂ ਸੀ ਹੁੰਦੇ, ਜਾਂ ਬਰਸਾਤਾਂ ਤੇ ਆਸਰਾ ਹੁੰਦਾ ਸੀ ਤੇ ਜਾਂ ਖੂਹਾਂ ਦਾ ਆਸਰਾ ਕਿਸਾਨੀ ਨੂੰ ਹੁੰਦਾ ਸੀਗਾ।
ਹਟ ਅੱਜ ਕੱਲ ਹਟ ਮੋਟਰਾਂ ਵੀ ਆ ਸੋਇਆ ਗਈਆਂ ਉਰੇ। ਤੇ ਟਰੈਕਟਰ ਵੀ ਆ ਗਏ, ਕਿਸਾਨੀ ਸੌਖੀ ਹੋ ਗਈ ਆ। ਹਟ ਹਟ ਸੋ ਹਟ ਇਹ ਪੁਰਾਣੀ ਉਰੇ ਰੱਖ, ਕਿਸਾਨੀ ਦਾ ਇੱਕ ਕਰਮਾ ਰੂਪ ਲਿਆ ਜਿਹੜਾ ਉਰੇ। ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੁਰਾਣੇ ਕਿਸਾਨ ਹਟ ਜਿਹੜੇ ਆ ਹਟ ਉਹ ਕਿੰਨੀ ਮਿਹਨਤ ਕਰਦੇ ਹੁੰਦੇ ਸੀਗੇ ਤੇ ਕਿੰਨੀ ਮਿਹਨਤ ਕਰਨ ਹਟ ਤੋਂ ਸੋਇਆ ਬਾਅਦ ਖੈਰ ਹੋ ਜਿਹੜੀ ਹੈਗੀ ਗਈ। ਆ ਰੋਟੀ ਉਹਨਾਂ ਦੇ ਬੱਚਿਆਂ ਨੂੰ ਨਸੀਬ ਹੁੰਦੀ ਸੀ। ਆ ਰੱਖ ਲਾ, ਤੈਨੂੰ ਅੱਲਾ ਦਾ ਆਸਰਾ ਤਹਾਂ ਤੱਤਾ ਬੰਨੇ। ਸੋ ਇਹ ਆ ਉਹ ਹਟ ਪੁਰਾਣੀ ਖੇਤੀ ਹਟ ਕਰਨ ਦੇ ਤਰੀਕੇ ਜਿਹੜੇ ਤੁਹਾਨੂੰ ਅਸੀਂ ਦਿਖਾਏ ਆ। ਮੈਨੂੰ ਲੱਗਦਾ ਕਿ ਸਾਡਾ ਇਹ ਨੇੜੇ ਆ ਜਾ ਐਪੀਸੋਡ ਵੀ ਪੁੱਤ। ਤੁਹਾਨੂੰ ਬਹੁਤ ਚੰਗਾ ਲੱਗਾ ਹੋਊਗਾ ਹਟ ਹਟ ਤੇ ਤੁਸੀਂ ਇਸ ਨੂੰ ਪੂਰਾ ਹਟ, ਇੰਜੋਏ ਹਟ। ਕੀਤਾ ਹੋਊਗਾ ਤੇ ਬੱਚਿਆਂ ਨੂੰ ਵੀ ਪਤਾ ਲੱਗਾ ਹੋਊਗਾ ਕਿ ਕਿਸਾਨ ਜਿਹੜੇ ਆ ਉਹ ਕਿਸ ਤਰੀਕੇ ਦੇ ਹਟ, ਨਾਲ ਹਟ, ਪੁਰਾਣੇ ਹਟ। ਸਮਿਆਂ ਦੇ ਵਿੱਚ ਖੇਤੀ ਕਰਦੇ ਸੀ, ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ, ਤੇ ਕਿਵੇਂ ਉਹ ਕਣਕਾਂ ਬੀਜਦੇ ਸੀਗੇ। ਆ ਤੈਨੂੰ ਕਰਮਾ ਲਿਆ ਖੈਰ ਹੋ ਗਈ ਉਰੇ। ਕੱਲੀ ਕਣਕ ਹੀ ਨਹੀਂ, ਜਦੋਂ ਹਟ, ਕਿਤੇ ਹਟ, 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 ਝੋਨੇ ਹਟ। ਦੀ ਫਸਲ ਜਦੋਂ ਬੀਜੀ ਜਾਂਦੀ ਸੀ ਉਦੋਂ ਜਿਹੜਾ ਰਫੱਡ ਮਾਰੀਦਾ ਸੀ, ਹਟ, ਕੱਦੂ ਹਟ। ਕਰੀਦਾ ਸੀ, ਉਹ ਵੀ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਹੀ ਕਿਸਾਨ ਹਟ ਹਟ ਸੁਹਾਗਾ ਉਹਦੇ ਚ ਮਾਰਦੇ ਸੀ, ਹਲ ਮਾਰਦੇ ਸੀਗੇ। ਤੇ ਅੱਜ ਕਣਕ ਦੀ ਬਿਜਾਈ ਆ, ਸੋ ਤੁਸੀਂ ਤੈਨੂੰ ਦੇਖਿਆ ਖੈਰ ਕਿ ਹੋ ਜਾ ਕਿਸਾਨ ਜਿਹੜਾ ਕਰਮਾ ਲਿਆ ਉਹਨੇ ਤਹਾਂ। ਆਪਣਾ ਸੁਹਾਗਾ ਜਿਹੜਾ ਉਹ ਫਾਈਨਲ ਕਰ ਲਿਆ। ਆ ਜਾ ਉਰੇ। ਕਿੰਨੇ ਸਬਰ ਦੇ ਨਾਲ ਦੇਖੋ ਤੁਸੀਂ ਪਸ਼ੂ ਜਿਹੜੇ ਆ ਉਹਨਾਂ ਨੂੰ ਪਤਾ ਹੈ ਕਿ ਸਾਰਾ ਕੰਮ ਮੁਕਾ ਕੇ ਹੀ ਸਾਨੂੰ ਜਿਹੜਾ ਹੈਗਾ ਵੇਲ ਮਿਲਣੀ ਆ, ਛੁੱਟੀ ਮਿਲਣੀ ਆ। ਤਾਂ ਇਹ ਕਿਸਾਨ ਜਿਹੜੇ ਆ ਇੱਕ ਵੱਖਰੀ ਕਿਸਮ ਦੀ ਖੁਰਾਕ ਵੀ ਇਹਨਾਂ ਨੂੰ ਦਿੰਦੇ ਆ। ਜਿਵੇਂ ਜਿਵੇਂ ਮੌਸਮ ਬਦਲਦਾ ਉਵੇਂ ਉਵੇਂ ਇਹਨਾਂ ਬਲਦਾਂ ਨੂੰ ਤੇਲ ਜਾਂ ਹੋਰ ਵੱਖਰੀਆਂ ਵੱਖਰੀਆਂ ਕੌੜੀਆਂ ਕਸੈਲੀਆਂ ਚੀਜ਼ਾਂ ਵੀ ਦਿੰਦੇ ਆ ਤਾਂ ਕਿ ਇਹਨਾਂ 'ਚ ਤਾਕਤ ਬਣੀ ਰਵੇ। ਹੁਣ ਕਰਦੇ ਕਿਸਾਨ ਨਾਲ ਗੱਲ ਤੇ ਆ ਜਾਓ, ਸੁਣੋ ਤੁਸੀਂ ਕਿਸਾਨ ਕੀ ਕਹਿੰਦਾ ਹੈ, ਕਿੰਨੀ ਇਹਨਾਂ ਤੋਂ ਆਮਦਨ ਆ ਤੇ ਕਿੰਨੀ ਪੈਲੀ ਵਾਹੁੰਦਾ। ਆ ਜਾਓ ਸੁਣੋ। 45। ਅੱਛਾ, ਤੇ ਇਹਦੇ ਸਾਈਡਾਂ ਤੇ ਕਿੱਲੀਆਂ ਹੀ ਠੋਕੀਆਂ ਉਹਨਾਂ ਨੂੰ ਅਰਲੀਆਂ। ਅਰਲੀ ਕਹਿੰਦੇ ਜੀ। ਹਾਂਜੀ। ਅੱਛਾ ਅੱਛਾ, ਚਲੋ ਲਾ ਬਸ ਖੋਲ ਲਓ ਤੁਸੀਂ। ਅੱਲਾ ਵਾਰਸ। ਤੇ ਸਾਰੇ ਦਿਨ ਚ ਕਿਸਾਨ ਜੇ ਹਲ ਵਾਵੇ ਹਾਂਜੀ। ਤੇ ਕਿੰਨੀ ਪੈਲੀ ਵਾਹ ਲੈਂਦਾ? ਆ ਡਰਿਲ ਦਾ ਕਿ ਜਾਂ ਨਹੀਂ, ਇਕੱਲਾ ਆਪਣਾ ਹਲ। ਹਲ ਕਿਲਾ ਬਾਲ ਲੈਂਦਾ ਬੰਦਾ। ਇੱਕ ਕਿੱਲਾ ਵਗ ਜਾਂਦਾ? ਹਾਂਜੀ, ਕਿਲਾ ਬਾਹ ਕੇ ਸੁਹਾਗ ਲੈਂਦਾ। ਤੇ ਪਸ਼ੂ ਥੱਕਦੇ ਨਹੀਂ ਜੀ? ਥੱਕਦੇ ਇਹਨਾਂ ਨੂੰ ਗੁਜਾਰ ਵੀ ਫਿਰ ਪੂਰੀ ਦੇਣੀ ਪੈਂਦੀ ਹੈ ਨਾ। ਅੱਛਾ ਜੀ। ਹਾਂਜੀ ਤੇ ਖੁਰਾਕ ਦੂਜੇ ਪਸ਼ੂਆਂ ਨੂੰ ਵੱਖਰੀ ਦਿੰਦੇ ਹੋ? ਹਾਂਜੀ। ਇਹਨਾਂ ਨੂੰ ਇਹ ਆਪਣਾ ਘੇ ਦੇਈਦਾ, ਵਿੱਚ ਹਾਲੋਂ ਪਾ ਕੇ ਤੇ ਕਾੜ ਕੇ ਗੁੜ ਪਾ ਕੇ ਦੇਈਦਾ। ਅੱਛਾ, ਹਾਂਜੀ। ਇਹ ਦੂਜੇ ਪਸ਼ੂਆਂ ਨੂੰ ਵੱਖਰਾ ਦਿੰਦੇ ਹੋ ਰਸਮ? ਹਾਂ, ਜੋ ਉਹਨਾਂ ਨੂੰ ਦੂਸਰਾ ਉਹਦੀ ਮੰਮਣੀ ਹੁੰਦੀ ਆ ਜਾਂ ਆਪਣਾ ਖਾਲ ਬੰਡਾ ਜੇ ਉਹ। ਤੇ ਤੁਸੀਂ ਇਹਨਾਂ ਨਾਲ ਕਿੰਨੀ ਥਾਂ ਵਾਹੁੰਦੇ ਹੋ ਹਰ ਸਾਲ? ਹਰ ਸਾਲ ਤਾਂ ਮਾਸ਼ਾਅੱਲਾ ਇਹਨਾਂ ਦਾ ਅਸੀਂ ਤਾਂ ਕਿੱਲਿਆਂ ਦੇ ਕਿੱਲੇ ਘੇਰ ਲਈ ਦੇ ਕਣਕ ਦੇ। ਅੱਛਾ ਜੀ। ਅੱਜ ਵੀ 6-7 ਕਨਾਲ ਥਾਂ ਘੇਰਿਆ, ਉਹਦਾ ਕਿੱਲਾ ਵੀ ਘੇਰ ਲਈਦਾ, 2 ਕਿੱਲੇ ਵੀ ਕੱਢ ਲਈਦੇ ਇੱਕ ਜਗ੍ਹਾ ਹੋਵੇ ਤਾਂ। ਅੱਛਾ, ਕਿਰਾਏ ਤੇ ਕਰਦੇ ਹੋ ਕਿ ਆਪਦੀ ਵਾਹੁੰਦੇ ਹੋ? ਆਪਣੀ ਵੀ ਵਾਹੁੰਦੇ ਆ ਤੇ ਕਿਰਾਏ ਤੇ ਵੀ ਕਰਦੇ ਆ। ਕਿਰਾਇਆ ਕੀ ਰੇਟ ਲੈਂਦੇ ਹੋ ਕਿੱਲਾ ਜੇ ਵਾਹੁੰਦੇ ਹੋ ਤਾਂ ਬੀਜਦੇ ਹੋ ਤਾਂ? ਕਿੱਲੇ ਦੀ 1000 ਰੁਪਿਆ, ਆਪਣਾ ਵਿਗੇ ਦੀ 1000 ਰੁਪਿਆ ਚੱਲਦੀ ਹੈ ਟਰੈਕਟਰ ਵਾਲੀ ਵਾਹੀ ਆ। ਵਾਹੀ ਹਾਂਜੀ। ਤੇ ਬਿਜਾਈ? ਬਿਜਾਈ ਜਿਹੜੀ ਇਹਦੀ ਹੈਗੀ ਆ ਆਪਣਾ 3000 ਰੁਪਿਆ। 3000? 3000 ਕਿੱਲੇ ਦਾ। ਅੱਛਾ ਅੱਛਾ ਬਮਾਏ ਸੁਹਾਗਾ ਵਿੱਚ ਹੀ। ਅੱਛਾ, ਨਾਲ ਕਿਰਾਇਆ ਵੀ ਕਰ ਲੈਂਦੇ ਹੋ? ਨਾਲ ਕਿਰਾਏ ਦਾ। ਆ ਵੀ ਕਿਰਾਏ ਦਾ ਕੀਤਾ। ਅੱਛਾ, ਇਹ ਵੀ ਕਿਰਾਏ ਦਾ ਸੀ? ਇਹ ਵੀ ਕਿਰਾਏ ਦਾ ਕੀਤਾ। ਠੀਕ ਹੈ ਜੀ, ਥੈਂਕ ਯੂ। ਆਪਣੀ ਜਾਤੀ ਜ਼ਮੀਨ ਕੋਈ ਨਹੀਂ ਹੈਗੀ। ਅੱਛਾ ਅੱਛਾ, ਮਿਹਨਤ ਆਪਣੀ ਕਰਦੇ ਪਏ। ਮਿਹਨਤ ਕਰਦੇ ਹੋ ਤੁਸੀਂ? ਮਿਹਨਤ ਕਰਦੇ। ਚਲੋ ਵਧੀਆ। ਟਰੈਕਟਰ ਆ ਗਏ ਤੇ ਟਰੈਕਟਰਾਂ ਨਾਲ ਤੁਹਾਨੂੰ ਫਰਕ ਨਹੀਂ ਪਿਆ? ਫਿਰ ਟਰੈਕਟਰ ਆਪਦਾ ਕੰਮ ਕਰਨ ਲੱਗ ਗਏ ਤੇ ਇਹਨਾਂ ਨੂੰ ਕੰਮ ਘੱਟ ਨਹੀਂ ਗਿਆ ਇਹਨਾਂ ਦਾ? ਇਹਨਾਂ ਦਾ ਕੰਮ ਬਹੁਤ ਆ ਜੇ ਕਰਨਾ ਹੋਵੇ ਤਾਂ। ਅੱਛਾ। ਮੁੱਕਦਾ ਹੀ ਨਹੀਂ। ਲੋਕੀ ਇੱਥੇ ਜਰਾ ਪੈਸੇ ਤਾਂ ਥੋੜੇ ਜਿਹੇ ਨਾ ਫਿਰ ਜਿਹੜੇ ਉਨੇ ਲਵਾਉਂਦੇ ਜਿੰਨੇ ਮਾਂ ਜਿਹੜੇ ਡਰੇਲ ਦੇ ਹੁੰਦੇ ਆ। ਅੱਛਾ ਜੀ। ਉਹ ਇਸ ਕਰਕੇ ਥੋੜਾ ਜਿਹਾ ਕੰਮ ਘਟਾਇਆ ਹੈ। ਜਿਹੜਾ ਪੈਸੇ ਦੇਵੇ ਨਗਦ ਉਹਦਾ ਕਰ ਦਈਦਾ। ਉਹ ਕੁਛ ਨਹੀਂ ਕਰਦਾ ਬੰਦਾ। ਕਦੀ ਕਿਸਾਨ ਨੂੰ ਤੁਸੀਂ ਆਪਦੇ ਜਾਨਵਰਾਂ ਦੇ ਨਾਲ ਗੱਲਾਂ ਕਰਦੇ ਸੁਣਿਆ? ਜੇ ਨਹੀਂ ਸੁਣਿਆ ਤਾਂ ਅੱਜ ਸੁਣ ਲਓ। ਦੇਖੋ ਕਿਸਾਨ ਕਿਵੇਂ ਆਪਣੇ ਬਲਦਾਂ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦਾ। ਤੱਤਾ ਤੱਤਾ, ਪੈਰ ਪੈਰ, ਹਟਿਆ ਉੱਪਰ ਉੱਪਰ, ਹੇਠਾਂ ਹੇਠਾਂ, ਇਹ ਕਿਵੇਂ ਗੱਲਾਂ ਕਰਦਾ ਤੇ ਕਿਵੇਂ ਸਮਝਦੇ ਨੇ। ਦੇਖੋ ਸਾਰੀ ਸਟੋਰੀ। ਲੈਲਪੁਰ ਦਾ ਨਾਂ ਜੱਗੇ ਜੱਟ ਨਾਲ ਜੁੜਿਆ। ਜੱਗੇ ਮਾਰਿਆ ਲੈਲਪੁਰ ਡਾਕਾ। ਅੱਜ ਤੁਹਾਨੂੰ ਫਿਰ ਲੈਲਪੁਰ ਲੈ ਕੇ ਆਏ ਆ। ਲਹਿੰਦੇ ਪੰਜਾਬ ਦੇ ਲੈਲਪੁਰ ਦਾ ਇਹ ਪਿੰਡ ਆ ਚੀਚਾ। ਚੀਚਾ 254। ਚੀਚਾ ਪਿੰਡ ਫੈਸਲਾਬਾਦੋਂ ਤੁਰੀਏ ਤਾਂ ਉਕਾੜੇ ਤੇ ਸਮੁੰਦਰੀ ਨੂੰ ਜਿਹੜੀ ਸੜਕ ਜਾਂਦੀ ਆ ਉਹਦੇ ਬਿਲਕੁਲ ਉੱਪਰ ਆ।
ਤਾਂ ਇਸ ਪਿੰਡ ਦੇ ਵਿੱਚ ਆਪਾਂ ਇਸ ਕਿਸਾਨ ਦੇ ਨਾਲ ਕਰਾਂਗੇ ਗੱਲਾਂ ਬਾਤਾਂ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਕਿਵੇਂ ਹੁੰਦੀ ਸੀ ਪੁਰਾਣੀ ਖੇਤੀ, ਨਾਲੇ ਕਣਕ ਬੀਜਾਂਗੇ ਤੇ ਫਿਰ ਮਾਰਾਂਗੇ ਸੁਹਾਗਾ। ਆਜੋ ਮੇਰੇ ਨਾਲ। ਸੁਣ ਕੁੱਕੜ ਦੀ ਬਾਂਗ ਨੂੰ ਜਾਗ ਪਏ ਕਿਸਾਨ, ਹੱਥੀਂ ਦੰਦਲ ਦਾਤੀਆਂ ਖੇਤਾਂ ਦੇ ਵੱਲ ਜਾਣ, ਚਿੜੀ ਚੂਕਦੀ ਟਹਿਣੀਏ ਨੈਣਾ ਵਿੱਚ ਖੁਮਾਰ, ਸਾਂ ਸਾਂ ਕਰਦੀ ਸਿਰਾਂ ਤੋਂ ਉੱਡ ਜਾਂਦੀ ਕੋਈ ਡਾਰ। ਅੱਜ ਦੇ ਤਕਨੀਕੀ ਯੁੱਗ ਦੇ ਵਿੱਚ ਕਿਸਾਨ ਟਰੈਕਟਰ ਲੈ ਕੇ ਸੈਂਕੜੇ ਏਕੜ ਪੈਲੀ ਵਾਹ ਕੇ ਸ਼ਾਮ ਨੂੰ ਘਰੇ ਆ ਜਾਂਦਾ ਹੈ, ਪਰ ਉਦੋਂ ਇੱਕ ਹੀ ਹਲ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਸਾਂ ਅੱਧਾ ਕਿੱਲਾ ਜ਼ਮੀਨ ਵਾਹੀ ਜਾਂਦੀ ਸੀ। ਆਜੋ ਦੇਖੋ ਤੁਸੀਂ ਕਿੰਨੇ ਪਿਆਰ ਦੇ ਨਾਲ ਕਿਸਾਨ ਬਲਦਾਂ ਨਾਲ ਗੱਲਾਂ ਕਰਦਾ ਹੈ। ਕਣਕ ਬੀਜਣ ਲਈ ਜ਼ਮੀਨ ਪਹਿਲਾਂ ਤਿਆਰ ਕੀਤੀ ਹੋਈ ਆ, ਤਾਂ ਡਰਿੱਲ ਦੇ ਨਾਲ 4 ਪੋਰੀਆਂ ਨੇ, 4 ਓਰਾਂ ਨੇ ਡਰਿੱਲ ਦੀਆਂ, ਉਹਦੇ ਨਾਲ ਕਣਕ ਬੀਜਦਾ ਪਿਆ ਵਾ। ਦੇਖੋ ਸਾਡੇ ਇਹ ਚੀਜ਼ਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ ਕਿਤੇ ਵੀ ਸਾਨੂੰ ਇਹ ਦੇਖਣ ਲਈ ਨਹੀਂ ਮਿਲਦਾ ਕਿ ਬਲਦਾਂ ਨਾਲ ਖੇਤੀ ਅੱਜ ਵੀ ਹੁੰਦੀ ਹੋਵੇ। ਤਾਂ ਡਰਿੱਲ ਤੋਂ ਬਾਅਦ ਕਣਕ ਕੇਰਨ ਤੋਂ ਬਾਅਦ ਸੁਹਾਗਾ ਫੇਰਿਆ ਜਾਊਗਾ। ਬਲਦਾਂ ਦੀ ਵਾਹੀ ਜਿਹੜੀ ਆ ਉਹ ਕਿੰਨੀ ਔਖੀ ਹੁੰਦੀ ਆ, ਜਿੱਥੇ ਪਸ਼ੂ ਔਖੇ ਹੁੰਦੇ ਉੱਥੇ ਨਾਲ ਕਿਸਾਨ ਨੂੰ ਵੀ ਜਿਹੜਾ ਹੈਗਾ ਪੂਰੀ ਮੁਸ਼ੱਕਤ ਕਰਨੀ ਪੈਂਦੀ ਆ। ਇਹ ਡਰਿੱਲ ਦੇ ਨਾਲ ਕਣਕ ਦੀ ਬਿਜਾਈ ਹੋ ਰਹੀ ਆ, ਤੇ ਇਹ ਪਹਿਲਾਂ ਇਸੇ ਤਰੀਕੇ ਦੇ ਨਾਲ ਬਲਦਾਂ ਦੇ ਨਾਲ ਝੋਟਿਆਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ। ਤੇ ਜਿਹੜੇ ਕਿਸਾਨ ਆ ਉਹ ਸਵੇਰੇ ਤੜਕੇ ਉੱਠ ਕੇ ਕੁੱਕੜ ਦੀ ਬਾਂਗ ਦੇ ਨਾਲ ਕਿਸਾਨ ਉੱਠਦਾ ਸੀਗਾ ਤੇ ਆਪਣੇ ਖੇਤਾਂ 'ਚ ਜਾ ਕੇ ਵਾਹੀ ਕਰਦਾ ਸੀਗਾ। ਸੋ ਇਹ ਵੇਖੋ ਤੁਸੀਂ ਅੱਜ ਵੀ ਬੜੇ ਸਮਿਆਂ ਬਾਅਦ ਅੱਜ ਡਰਿੱਲ ਵੇਖਣ ਨੂੰ ਮਿਲੀ ਹੈ ਕਿ ਡਰਿੱਲ ਦੇ ਨਾਲ ਉਹ ਵੀ ਪਸ਼ੂਆਂ ਦੇ ਨਾਲ ਜਿਹੜੀ ਹੈਗੀ ਆ ਖੇਤੀ ਉਹ ਕਿਸਾਨ ਕਰ ਰਹੇ ਆ। ਕਿਸਾਨ ਆਪਣੇ ਪਸ਼ੂਆਂ ਦੇ ਨਾਲ ਜਿਹੜੀਆਂ ਗੱਲਾਂ ਕਰ ਰਿਹਾ, ਜਿਹੜਾ ਉਹਨਾਂ ਨੂੰ ਇਸ਼ਾਰੇ ਕਰ ਰਿਹਾ, ਇਹ ਰਮਜ਼ਾਂ ਜਿਹੜੀਆਂ ਕਿਸਾਨ ਦੀਆਂ ਸਿਰਫ ਉਹਦੇ ਪਸ਼ੂ ਸਮਝ ਸਕਦੇ ਆ। ਜਿਵੇਂ ਤੱਤਾ ਤੱਤਾ, ਪੈਰ ਪੈਰ, ਹੇਠਾਂ ਹੇਠਾਂ ਕਹੀ ਜਾਂਦਾ, ਕਦੀ ਕਹਿੰਦਾ ਉੱਪਰ ਚੱਲ, ਵੱਟ ਵਾਲੇ ਪਾਸੇ ਨਹੀਂ ਜਾਣਾ, ਵੱਟ ਤੋਂ ਥੱਲੇ ਕਿਵੇਂ ਰਹਿਣਾ, ਸਿੱਧਾ ਤੁਰਨਾ, ਠੀਕ ਹੈ ਜੀ। ਉੱਪਰਲੇ ਦੇ ਇਸ਼ਾਰੇ ਵੱਖਰੇ ਆ, ਹੇਠਲੇ ਬਲਦ ਯਾਨੀ ਖੱਬੇ ਪਾਸੇ ਵਾਲੇ ਦੇ ਵੱਖਰੇ ਆ, ਸੱਜੇ ਪਾਸੇ ਵਾਲੇ ਦੇ ਇਸ਼ਾਰੇ ਵੱਖਰੇ ਆ। ਜਦੋਂ ਉਹਨੂੰ ਇਸ਼ਾਰਾ ਕਰਦਾ ਤਾਂ ਉਹ ਬਲਦ ਆਪਦੇ ਵਾਲੇ ਪਾਸੇ ਖਿੱਚਦਾ, ਜਦੋਂ ਹੇਠਲੇ ਨੂੰ ਇਸ਼ਾਰਾ ਕਰਦਾ ਤਾਂ ਹੇਠਲਾ ਬਲਦ ਆਪਦੇ ਵਾਲੇ ਪਾਸੇ ਖਿੱਚਦਾ ਤੇ ਪਰਲਾ ਘੁੰਮ ਕੇ ਗੇੜਾ ਲੈ ਆਉਂਦਾ। ਪਰਲੇ ਬਲਦ ਨੂੰ ਉੱਪਰ ਵਾਲਾ, ਉੱਤੇ ਵਾਲਾ ਬਲਦ ਕਹਿੰਦੇ। ਜਿਹੜਾ ਤਗੜਾ ਬਲਦ ਹੁੰਦਾ ਜਾਂ ਸਿਆਣਾ ਬਲਦ ਹੁੰਦਾ ਉਹਨੂੰ ਉੱਤੇ ਵਾਲੇ ਪਾਸੇ ਲਾਉਂਦੇ ਆ, ਕਿਉਂਕਿ ਗੇੜਾ ਖੱਬੇ ਪਾਸੇ ਨੂੰ ਮੁੜਨਾ ਹੁੰਦਾ। ਇਸ ਕਰਕੇ ਸੱਜੇ ਪਾਸੇ ਜਿਹੜਾ ਬਲਦ ਲੱਗਦਾ ਉਹ ਤਗੜਾ ਬਲਦ ਜਿਹੜਾ ਹੁੰਦਾ ਜ਼ੋਰ 'ਚ ਉਹਨੂੰ ਲਾਉਂਦੇ ਆ। ਉਹਦਾ ਜ਼ੋਰ ਜ਼ਿਆਦਾ ਲੱਗਦਾ, ਜਦੋਂ ਉੱਤੋਂ ਦੀ ਘੁੰਮ ਕੇ ਆਉਂਦਾ ਉਹਨੂੰ ਘੇਰਾ ਵੀ ਜ਼ਿਆਦਾ ਪੈਂਦਾ, ਕਿਉਂਕਿ ਹੇਠਲੇ ਨੇ ਨਾਲ ਹੀ ਮੁੜ ਪੈਣਾ, ਉੱਪਰਲੇ ਨੇ ਉੱਪਰ ਦੀ ਘੁੰਮ ਕੇ ਉਹਨੂੰ ਘੇਰਾ ਵੀ ਜ਼ਿਆਦਾ ਪੈਣਾ। ਸੋ ਇਹ ਕਈ ਤਰ੍ਹਾਂ ਦੀਆਂ ਜਿਹੜੀਆਂ ਹੈਗੇ ਸੀ ਕੰਮਕਾਰ, ਜਾਂ ਕਈ ਤਰ੍ਹਾਂ ਦੇ ਇਹਨਾਂ ਨੂੰ ਪਸ਼ੂਆਂ ਨੂੰ ਬੁਲਾਉਣ ਦੇ, ਪਸ਼ੂਆਂ ਨੂੰ ਸਮਝਾਉਣ ਦੇ ਕਈ ਸ਼ਬਦ ਸੀ ਉਹਨਾਂ ਸਮੇਂ, ਜੋ ਸਾਰੇ ਹੁਣ ਗਵਾਚ ਚੁੱਕੇ ਆ। ਇਹ ਵੀਡੀਓ ਜਿਹੜੀ ਆ ਇਹ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ, ਅਤੇ ਉਹਦੇ ਨਾਲ ਨਾਲ ਬਜ਼ੁਰਗਾਂ ਨੂੰ ਵੀ ਦਿਖਾਇਓ। ਆਪਦਾ ਪੁਰਾਣਾ ਪੰਜਾਬ ਦੇਖ ਕੇ ਉਹ ਖੁਸ਼ ਹੋਣਗੇ, ਤੇ ਅੱਗੇ ਵੀ ਨਾਲ ਤੁਸੀਂ ਦੇਖੀ ਜਾਓ। ਅਖੀਰ ਤੇ ਆਪਾਂ ਇਸ ਵੀਰ ਨਾਲ ਗੱਲ ਵੀ ਕਰਾਂਗੇ ਕਿ ਇਹ ਦਿਹਾੜੀ 'ਚ ਕਿੰਨੀ ਪੈਲੀ ਵਾਹ ਲੈਂਦਾ, ਤਾਂ ਕੀ ਇਹ ਕਿਰਾਇਆ ਵੀ ਕਰਦਾ, ਜੇ ਕਿਰਾਇਆ ਕਰਦਾ ਤੇ ਉਹ ਕਿੰਨਾ ਆ, ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਬਸ ਤੁਸੀਂ ਮੇਰੇ ਨਾਲ ਜੁੜੇ ਰਹੋ ਅਖੀਰ ਤੱਕ। ਆਜੋ। ਜਿਵੇਂ ਹੁਣ ਦੇ ਤਕਨੀਕੀ ਯੁੱਗ ਦੇ ਵਿੱਚ ਡਰਿੱਲ ਨੂੰ ਉੱਚਾ ਨੀਵਾਂ ਕੀਤਾ ਜਾਂਦਾ ਹੈ, ਉਵੇਂ ਇਹ ਜਿਹੜੀਆਂ ਡਰਿੱਲਾਂ ਹੈ ਇਹਨਾਂ ਨੂੰ ਵੀ ਉੱਚਾ ਨੀਵਾਂ ਕਰਨ ਦੀ ਤਕਨੀਕ ਸੀ। ਕਿੰਨਾ ਕੁ ਫਾਲਾ ਤੁਸੀਂ ਥੱਲੇ, ਕਿੰਨੀ ਡੂੰਘੀ ਕਣਕ ਕੇਰਨੀ ਆ, ਕਿੰਨੀ ਉੱਚੀ ਰੱਖਣੀ ਆ, ਜ਼ਮੀਨ ਜ਼ਿਆਦਾ ਗਿੱਲੀ ਹੈ ਤਾਂ ਉੱਚੀ ਰੱਖਣੀ ਆ, ਜੇ ਜਵੱਤਰ ਘੱਟ ਆ ਤਾਂ ਡੂੰਘਾ ਫਾਲਾ ਜਾਣਾ ਚਾਹੀਦਾ। ਇਹਦੀ ਸੈਟਿੰਗ ਜਿਹੜੀ ਆ ਉਹ ਵੀ ਦਿੱਤੀ ਹੋਈ ਸੀ। ਲਓ ਜੀ, ਕਿਸਾਨ ਨੇ ਡਰਿੱਲ ਲਈ ਜੇ ਖੋਲ, ਤੇ ਡਰਿੱਲ ਬੰਦ ਕਰਕੇ ਹੁਣ ਇਹਨੇ ਰੇੜੇ ਤੇ ਲੱਦ ਲੈਣੀ ਆ। ਤੇ ਉਧਰੋਂ ਜਿਹੜਾ ਹੈਗਾ ਮਸਜਿਦ ਦੇ ਵਿੱਚੋਂ ਨਮਾਜ਼ ਪੜ੍ਹਨ ਦੀ ਆਵਾਜ਼ ਵੀ ਤੁਹਾਨੂੰ ਮੱਠੀ ਮੱਠੀ ਸੁਣਾਈ ਦਿੰਦੀ ਹੋਵੇਗੀ। ਕਿੰਨਾ ਸੋਹਣਾ ਦ੍ਰਿਸ਼ ਆ ਪੰਜਾਬ ਦਾ। ਕਿਤੇ ਗੁਰਦੁਆਰਿਆਂ 'ਚੋਂ ਸਾਡੇ ਪਾਠੀ ਸਾਹਿਬਾਨ ਬੋਲਦੇ ਨੇ, ਕਿਤੇ ਮੰਦਰਾਂ ਦੀ ਆਵਾਜ਼ ਆਉਂਦੀ ਹੈ, ਕਿਤੇ ਮਸਜਿਦਾਂ ਦੇ ਵਿੱਚੋਂ ਮੌਲਵੀ ਸਾਹਿਬ ਜਿਹੜਾ ਉਹ ਬੋਲ ਰਹੇ ਹੁੰਦੇ ਨੇ। ਤਾਂ ਇਹਨੇ ਹੁਣ ਰੇੜੇ ਤੇ ਲੱਦ ਲੈਣਾ ਤੇ ਫਿਰ ਪਾ ਲੈਣਾ ਸੁਹਾਗਾ। ਡਰਿੱਲ ਦੇ ਅਗਲੇ ਬੰਨੇ ਜਿਹੜੀ ਆ ਲੱਕੜ ਇਹਨੇ ਫੜੀ ਹੋਈ ਆ, ਇਹਨੂੰ ਬੇਲ ਕਹਿੰਦੇ ਆ। ਤੇ ਇਵੇਂ ਹਲ ਦਾ ਫਾਲਾ ਹੁੰਦਾ ਪਿੱਛੇ, ਤੇ ਉਹਦੀ ਬੇਲ ਜਿਹੜੀ ਆ ਉਹ ਅੱਗੇ ਪੰਜਾਲੀ ਦੇ ਵਿੱਚ ਫਸਾ ਕੇ ਤੇ ਉਹਨੂੰ ਬੰਨ੍ਹ ਦਿੱਤਾ ਜਾਂਦਾ ਰੱਸਿਆਂ ਦੇ ਨਾਲ। ਲਓ ਜੀ, ਇਹ ਸੁਹਾਗਾ ਹੈ, ਛੋਟਾ ਸੁਹਾਗਾ ਜਿਹੜਾ ਹੈਗਾ ਉਹ ਬਲਦਾਂ ਦੇ ਪਿੱਛੇ ਪਾ ਕੇ ਕਿਸਾਨ ਜਿਹੜੇ ਆ ਉਹ ਸੁਹਾਗਾ ਫਿਰਦੇ ਹੁੰਦੇ ਸੀ। ਇਹ ਪੰਜਾਲੀ ਬਲਦਾਂ ਨੂੰ ਪਾਈ ਹੋਈ ਆ, ਮੈਂ ਅਗਲੇ ਸਿਰੇ ਤੋਂ ਵੀ ਦਿਖਾਵਾਂਗਾ। ਤੇ ਇਹ ਹੁਣ ਰੱਸੇ ਪਾ ਕੇ 2 ਕੰਨੀਆਂ ਤੇ ਸੁਹਾਗੇ ਤੇ ਆਹ ਦੇਖੋ ਇੰਝ ਰੱਸੇ ਪਾ ਕੇ ਇਹਨੂੰ ਬੰਨ੍ਹ ਦਿੱਤਾ ਜਾਂਦਾ ਸੀਗਾ। ਇਹ ਵਲ ਜਾਨੀ ਬਰਾਬਰ ਕਰਨ ਵਾਸਤੇ ਵਲ ਦਿੰਦੇ ਸੀ ਵੀ ਦੋਵੇਂ ਰੱਸੇ ਜਿਹੜੇ ਉਹ ਪ੍ਰੋਪਰ ਬਰਾਬਰ ਹੋ ਜਾਣ, ਤਾਂ ਕਿ ਵੱਧ ਘਾਟ ਜਿਹੜੀ ਹੈ ਨਾ ਉਹ ਨਾ ਹੋਵੇ। ਤਾਂ ਇਹ ਰੱਸੇ ਬਰਾਬਰ ਕਰਕੇ ਤੇ ਇਹ ਹੁਣ ਫੇਰ ਦੇਗਾ ਸੁਹਾਗਾ ਜਿਹੜੇ ਥਾਂ ਦੇ ਵਿੱਚ ਇਹਨੇ ਕਣਕ ਕੇਰੀ ਸੀ,
ਤੇ ਆਜੋ ਤੁਸੀਂ ਅੱਗੇ ਦੇਖੋ, ਅੱਗੇ ਇਸ ਕਿਸਾਨ ਨਾਲ ਗੱਲ ਵੀ ਕਰਾਵਾਂਗੇ ਤੇ ਪੁੱਛਾਂਗੇ ਇਹਨੂੰ ਕਿ ਇੱਕ ਦਿਨ ਵਿੱਚ ਇਹਦੇ ਬਲਦ ਕਿੰਨੀ ਥਾਂ ਵਾਹ ਦਿੰਦੇ ਨੇ ਤੇ ਬਲਦਾਂ ਨੂੰ ਖਵਾਉਂਦਾ ਕੀ ਆ। ਉਹ ਸਾਰੀਆਂ ਗੱਲਾਂ ਅਖੀਰ ਤੇ ਹੋਣਗੀਆਂ। ਨਾਲ ਨਾਲ ਜੁੜੇ ਰਿਹਾ ਕਰੋ ਤੇ ਸ਼ੇਅਰ ਕਰਦੇ ਰਿਹਾ ਕਰੋ ਮਿੱਤਰੋ। ਕਿੰਨੀਆਂ ਸੋਹਣੀਆਂ ਚੀਜ਼ਾਂ ਉਸ ਪੁਰਾਤਨ ਪੰਜਾਬ ਦੀਆਂ, ਉਹਨਾਂ ਬਜ਼ੁਰਗਾਂ ਦੀਆਂ ਗੱਲਾਂ ਤੁਹਾਡੇ ਨਾਲ ਮੈਂ ਕਰਵਾਉਣਾ ਵਾ। ਤੱਤਾ ਬਣੇ ਹਖਾਰ ਹੋ ਗਈ ਕਰਮਾਂ ਵਾਲਿਆ। ਕਿਸਾਨ ਹੁਣ ਜਿਹੜੀ ਕਣਕ ਬੀਜੀ ਸੀ ਉਹਦੇ ਉੱਤੇ ਸੁਹਾਗਾ ਮਾਰ ਰਿਹਾ ਤੇ ਉਹਦੇ ਨਾਲ ਜਿਹੜੀ ਆ ਬਲਦਾਂ ਤੈਨੂੰ ਦੀ ਅੱਲਾ ਦਾ ਬੋਲੀ ਆ ਜਿਹਦੇ ਨਾਲ ਇਹਨਾਂ ਨੂੰ ਅੱਗੇ ਪਿੱਛੇ ਕਰਦੇ ਆ, ਉਹ ਨਾਲ ਨਾਲ ਉਹ ਬੋਲੀ ਵੀ ਬੋਲਦੇ ਆ। ਤੱਤਾ ਬਣੇ ਤਹਾਂ ਬੰਨੇ ਤੈਨੂੰ ਅੱਲਾ ਦਾ ਆਸਰਾ ਤਹਾਂ। ਦੇਖੋ ਕਿਵੇਂ ਕਿਸਾਨ ਦੀ ਬੋਲੀ ਜਿਹੜੀ ਆ ਉਹ ਪਸ਼ੂ ਸਮਝ ਜਾਂਦੇ ਆ। ਹਟ ਰੇ ਹਟ ਪੁੱਤ ਹਟ। ਉਹ ਜਿਵੇਂ ਕਹਿੰਦੇ ਨਾ, ਅੱਜ ਰੋ ਰਿਹਾ ਪੰਜਾਬ ਧਾਹਾਂ ਮਾਰ ਬੇਲੀਆ, ਮੁੱਕ ਗਈ ਤਰਿੰਜਣਾ ਚੋਂ ਚਰਖੇ ਦੀ ਘੂਕ, ਉਵੇਂ ਮੁੱਕੀ ਜਾਂਦਾ ਦਿਲਾਂ ਚੋਂ ਪਿਆਰ ਵੇਲੀਆ। ਸਾਈਡ ਤੇ ਹੋ ਜਾ, ਸਾਈਡ ਤੇ। ਪਸ਼ੂਆਂ ਦੇ ਨਾਲ ਜਿਹੜੀ ਵਾਹੀ ਆ ਹਟ ਉਰੇ ਪੁੱਤ ਕਿੰਨੀ ਔਖੀ ਹੁੰਦੀ ਸੀ। ਕਿਸ ਤਰੀਕੇ ਦੇ ਨਾਲ ਕਿਸਾਨ ਸਵੇਰੇ ਉੱਠ ਕੇ ਜਾ ਕੇ ਬਲਦਾਂ ਨਾਲ ਉਰੇ ਰੱਖ, ਤੈਨੂੰ ਖੈਰ ਹੋ ਗਈ ਸੋਹਣੇ ਲਾਲ ਨੂੰ। ਉਸ ਤੋਂ ਬਾਅਦ ਪਾਣੀ ਦੇ ਕੋਈ ਪ੍ਰਬੰਧ ਨਹੀਂ ਸੀ ਹੁੰਦੇ, ਜਾਂ ਬਰਸਾਤਾਂ ਤੇ ਆਸਰਾ ਹੁੰਦਾ ਸੀ ਤੇ ਜਾਂ ਖੂਹਾਂ ਦਾ ਆਸਰਾ ਕਿਸਾਨੀ ਨੂੰ ਹੁੰਦਾ ਸੀਗਾ। ਅੱਜ ਕੱਲ ਮੋਟਰਾਂ ਵੀ ਆ ਗਈਆਂ, ਟਰੈਕਟਰ ਵੀ ਆ ਗਏ, ਕਿਸਾਨੀ ਸੌਖੀ ਹੋ ਗਈ ਆ। ਇਹ ਪੁਰਾਣੀ ਕਿਸਾਨੀ ਦਾ ਕਰੂਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੁਰਾਣੇ ਕਿਸਾਨ ਜਿਹੜੇ ਆ ਉਹ ਕਿੰਨੀ ਮਿਹਨਤ ਕਰਦੇ ਹੁੰਦੇ ਸੀਗੇ ਤੇ ਕਿੰਨੀ ਮਿਹਨਤ ਕਰਨ ਤੋਂ ਬਾਅਦ ਰੋਟੀ ਉਹਨਾਂ ਦੇ ਬੱਚਿਆਂ ਨੂੰ ਨਸੀਬ ਹੁੰਦੀ ਸੀ। ਆ ਰੱਖ ਲਾ, ਤੈਨੂੰ ਅੱਲਾ ਦਾ ਆਸਰਾ ਤਹਾਂ। ਤੱਤਾ ਬਣੇ। ਸੋ ਇਹ ਆ ਉਹ ਪੁਰਾਣੀ ਖੇਤੀ ਕਰਨ ਦੇ ਤਰੀਕੇ ਜਿਹੜੇ ਤੁਹਾਨੂੰ ਅਸੀਂ ਦਿਖਾਏ ਆ। ਮੈਨੂੰ ਲੱਗਦਾ ਕਿ ਸਾਡਾ ਇਹ ਵੀ ਤੁਹਾਨੂੰ ਬਹੁਤ ਚੰਗਾ ਲੱਗਾ ਹੋਊਗਾ ਤੇ ਤੁਸੀਂ ਇਸ ਨੂੰ ਪੂਰਾ ਇੰਜੋਏ ਕੀਤਾ ਹੋਊਗਾ ਤੇ ਬੱਚਿਆਂ ਨੂੰ ਵੀ ਪਤਾ ਲੱਗਾ ਹੋਊਗਾ ਕਿ ਕਿਸਾਨ ਜਿਹੜੇ ਆ ਉਹ ਕਿਸ ਤਰੀਕੇ ਦੇ ਨਾਲ ਪੁਰਾਣੇ ਸਮਿਆਂ ਦੇ ਵਿੱਚ ਖੇਤੀ ਕਰਦੇ ਸੀ, ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ, ਤੇ ਕਿਵੇਂ ਉਹ ਕਣਕਾਂ ਬੀਜਦੇ ਸੀਗੇ। ਤੈਨੂੰ ਕਰਮਾਂ ਵਾਲਿਆ ਖੈਰ ਹੋ ਗਈ ਉਰੇ। ਕੱਲੀ ਕਣਕ ਹੀ ਨਹੀਂ, ਜਦੋਂ ਕਿਤੇ ਝੋਨੇ ਦੀ ਫਸਲ ਜਦੋਂ ਬੀਜੀ ਜਾਂਦੀ ਸੀ ਉਦੋਂ ਜਿਹੜਾ ਰਫੱਡ ਮਾਰੀਦਾ ਸੀ, ਕੱਦੂ ਕਰੀਦਾ ਸੀ, ਉਹ ਵੀ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਹੀ ਕਿਸਾਨ ਸੁਹਾਗਾ ਉਹਦੇ ਚ ਮਾਰਦੇ ਸੀ, ਹਲ ਮਾਰਦੇ ਸੀਗੇ। ਤੇ ਅੱਜ ਕਣਕ ਦੀ ਬਿਜਾਈ ਆ, ਸੋ ਤੁਸੀਂ ਦੇਖਿਆ ਕਿ ਕਰਮਾਂ ਵਾਲਿਆ ਤਹਾਂ ਉਹਨੇ ਆਪਣਾ ਸੁਹਾਗਾ ਜਿਹੜਾ ਉਹ ਫਾਈਨਲ ਕਰ ਲਿਆ। ਆ ਜਾ ਉਰੇ। ਕਿੰਨੇ ਸਬਰ ਦੇ ਨਾਲ ਦੇਖੋ ਤੁਸੀਂ ਪਸ਼ੂ ਜਿਹੜੇ ਆ ਉਹਨਾਂ ਨੂੰ ਪਤਾ ਹੈ ਕਿ ਸਾਰਾ ਕੰਮ ਮੁਕਾ ਕੇ ਹੀ ਸਾਨੂੰ ਜਿਹੜਾ ਹੈਗਾ ਵੇਲ ਮਿਲਣੀ ਆ, ਛੁੱਟੀ ਮਿਲਣੀ ਆ। ਤਾਂ ਇਹ ਕਿਸਾਨ ਜਿਹੜੇ ਆ ਇੱਕ ਵੱਖਰੀ ਕਿਸਮ ਦੀ ਖੁਰਾਕ ਵੀ ਇਹਨਾਂ ਨੂੰ ਦਿੰਦੇ ਆ। ਜਿਵੇਂ ਜਿਵੇਂ ਮੌਸਮ ਬਦਲਦਾ ਉਵੇਂ ਉਵੇਂ ਇਹਨਾਂ ਬਲਦਾਂ ਨੂੰ ਤੇਲ ਜਾਂ ਹੋਰ ਵੱਖਰੀਆਂ ਕੌੜੀਆਂ ਕਸੈਲੀਆਂ ਚੀਜ਼ਾਂ ਵੀ ਦਿੰਦੇ ਆ ਤਾਂ ਕਿ ਇਹਨਾਂ 'ਚ ਤਾਕਤ ਬਣੀ ਰਵੇ। ਹੁਣ ਕਰਦੇ ਕਿਸਾਨ ਨਾਲ ਗੱਲ ਤੇ ਆਜੋ ਸੁਣੋ ਤੁਸੀਂ ਕਿਸਾਨ ਕੀ ਕਹਿੰਦਾ, ਕਿੰਨੀ ਇਹਨਾਂ ਤੋਂ ਆਮਦਨ ਆ ਤਾਂ ਕਿੰਨੀ ਪੈਲੀ ਵਾਹੁੰਦਾ। ਆਜੋ ਸੁਣੋ। 45। ਅੱਛਾ, ਤੇ ਇਹਦੇ ਸਾਈਡਾਂ ਤੇ ਕਿੱਲੀਆਂ ਹੀ ਠੋਕੀਆਂ ਉਹਨਾਂ ਨੂੰ ਅਰਲੀਆਂ। ਅਰਲੀ ਕਹਿੰਦੇ ਜੀ? ਹਾਂਜੀ। ਅੱਛਾ ਚਲੋ ਲਾ ਬਸ ਖੋਲ ਲਓ ਤੁਸੀਂ। ਅੱਲਾ ਵਾਰਸ। ਤੇ ਸਾਰੇ ਦਿਨ ਚ ਕਿਸਾਨ ਜੇ ਹਲ ਵਾਵੇ ਤੇ ਕਿੰਨੀ ਪੈਲੀ ਵਾਹ ਲੈਂਦਾ? ਡਰਿਲ ਦਾ ਕਿ ਜਾਂ ਆਪਣਾ ਇਕੱਲਾ ਹਲ ਕਿੱਲਾ ਬਾਹ ਲੈਂਦਾ ਬੰਦਾ। 1 ਕਿੱਲਾ ਵਗ ਜਾਂਦਾ? ਹਾਂਜੀ, ਕਿੱਲਾ ਬਾਹ ਕੇ ਸੁਹਾਗ ਲੈਂਦਾ। ਤੇ ਪਸ਼ੂ ਥੱਕਦੇ ਨਹੀਂ ਜੀ? ਥੱਕਦੇ ਇਹਨਾਂ ਨੂੰ ਗੁਜ਼ਾਰ ਵੀ ਪੂਰੀ ਦੇਣੀ ਪੈਂਦੀ ਹੈ ਨਾ। ਅੱਛਾ ਜੀ। ਹਾਂਜੀ। ਤੇ ਖੁਰਾਕ ਦੂਜੇ ਪਸ਼ੂਆਂ ਨੂੰ ਵੱਖਰੀ ਦਿੰਦੇ ਹੋ? ਹਾਂਜੀ, ਇਹਨਾਂ ਨੂੰ ਆਪਣਾ ਘੇ ਦੇਈਦਾ, ਵਿੱਚ ਹਾਲੋਂ ਪਾ ਕੇ ਤੇ ਕਾੜ ਕੇ ਗੁੜ ਪਾ ਕੇ ਦੇਈਦਾ। ਅੱਛਾ। ਹਾਂਜੀ। ਇਹ ਦੂਜੇ ਪਸ਼ੂਆਂ ਨੂੰ ਵੱਖਰਾ ਦਿੰਦੇ ਹੋ ਰਸਮ? ਹਾਂ, ਜੋ ਉਹਨਾਂ ਨੂੰ ਦੂਸਰਾ ਉਹਦੀ ਮੰਮਣੀ ਹੁੰਦੀ ਆ ਜਾਂ ਆਪਣਾ ਖਾਲ ਬੰਡਾ ਜੇ ਉਹ। ਤੇ ਤੁਸੀਂ ਇਹਨਾਂ ਨਾਲ ਕਿੰਨੀ ਹੁਣ ਥਾਂ ਵਾਹੁੰਦੇ ਹੋ ਹਰ ਸਾਲ? ਹਰ ਸਾਲ ਤਾਂ ਮਾਸ਼ਾਅੱਲਾ ਇਹਨਾਂ ਦਾ ਅਸੀਂ ਤਾਂ ਕਿੱਲਿਆਂ ਦੇ ਕਿੱਲੇ ਘੇਰ ਲਈ ਦੇ ਕਣਕ ਦੇ। ਅੱਛਾ ਜੀ। ਅੱਜ ਵੀ 6-7 ਕਨਾਲ ਥਾਂ ਘੇਰਿਆ, ਉਹਦਾ ਕਿੱਲਾ ਵੀ ਘੇਰ ਲਈਦਾ, 2 ਕਿੱਲੇ ਵੀ ਕੱਢ ਲਈਦੇ ਇੱਕ ਜਗ੍ਹਾ ਹੋਵੇ ਤਾਂ। ਅੱਛਾ, ਕਿਰਾਏ ਤੇ ਕਰਦੇ ਹੋ ਕਿ ਆਪਦੀ ਵਾਹੁੰਦੇ ਹੋ? ਆਪਣੀ ਵੀ ਵਾਹੁੰਦੇ ਆ ਤੇ ਕਿਰਾਏ ਤੇ ਵੀ ਕਰਦੇ ਆ। ਕਿਰਾਇਆ ਕੀ ਰੇਟ ਲੈਂਦੇ ਹੋ ਕਿੱਲਾ ਜੇ ਵਾਹੁੰਦੇ ਹੋ ਤਾਂ ਬੀਜਦੇ ਹੋ ਤਾਂ? ਕਿੱਲੇ ਦੀ 1000 ਰੁਪਇਆ, ਆਪਣਾ ਵਿਗੇ ਦੀ 1000 ਰੁਪਇਆ ਚੱਲਦੀ ਹੈ ਟਰੈਕਟਰ ਵਾਲੀ ਵਾਹੀ ਆ। ਵਾਹੀ? ਹਾਂਜੀ। ਤੇ ਬਿਜਾਈ? ਬਿਜਾਈ ਜਿਹੜੀ ਇਹਦੀ ਹੈਗੀ ਆ ਆਪਣਾ 3000 ਰੁਪਇਆ। 3000 ਕਿੱਲੇ ਦਾ। ਅੱਛਾ ਬਮਾਏ ਸੁਹਾਗਾ ਵਿੱਚ ਹੀ। ਅੱਛਾ, ਨਾਲ ਕਿਰਾਇਆ ਵੀ ਕਰ ਲੈਂਦੇ ਹੋ? ਨਾਲ ਕਿਰਾਏ ਦਾ ਆ ਵੀ ਕਿਰਾਏ ਦਾ ਕੀਤਾ। ਅੱਛਾ, ਇਹ ਵੀ ਕਿਰਾਏ ਦਾ ਸੀ? ਇਹ ਵੀ ਕਿਰਾਏ ਦਾ। ਚਲੋ ਠੀਕ ਹੈ ਜੀ, ਥੈਂਕ ਯੂ। ਆਪਣੀ ਜਾਤੀ ਜ਼ਮੀਨ ਕੋਈ ਨਹੀਂ ਹੈਗੀ। ਅੱਛਾ। ਮਿਹਨਤ ਆਪਣੀ ਕਰਦੇ ਪਏ। ਮਿਹਨਤ ਕਰਦੇ ਹੋ ਤੁਸੀਂ? ਮਿਹਨਤ ਕਰਦੇ। ਚਲੋ ਵਧੀਆ। ਟਰੈਕਟਰ ਆ ਗਏ ਤੇ ਟਰੈਕਟਰਾਂ ਨਾਲ ਤੁਹਾਨੂੰ ਫਰਕ ਨਹੀਂ ਪਿਆ? ਫਿਰ ਟਰੈਕਟਰ ਆਪਦਾ ਕੰਮ ਕਰਨ ਲੱਗ ਗਏ ਤੇ ਇਹਨਾਂ ਨੂੰ ਕੰਮ ਘੱਟ ਨਹੀਂ ਗਿਆ ਇਹਨਾਂ ਦਾ? ਇਹਨਾਂ ਦਾ ਕੰਮ ਬਹੁਤ ਆ ਜੇ ਕਰਨਾ ਹੋਵੇ ਤਾਂ।
ਅੱਛਾ ਮੁੱਕਦਾ ਹੀ ਨਹੀਂ। ਲੋਕੀ ਇੱਥੇ ਜਰਾ ਪੈਸੇ ਤਾਂ ਥੋੜੇ ਨਾ ਫਿਰ ਗੇੜੇ ਉਨੇ ਲਵਾਉਂਦੇ ਜਿੰਨੇ ਮਾਂ ਜਿਹੜੇ ਡਰੇਲ ਦੇ ਹੁੰਦੇ ਆ। ਅੱਛਾ ਜੀ। ਉਹ ਇਸ ਕਰਕੇ ਥੋੜਾ ਜਿਹਾ ਕੰਮ ਘਟਾਇਆ ਹੈ। ਜਿਹੜਾ ਪੈਸੇ ਦੇਵੇ ਨਗਦ ਉਹਦਾ ਕਰ ਦਈਦਾ। ਉਹ ਕੁਛ ਨਹੀਂ ਚੱਲਦਾ ਬੰਦਾ। ਕਦੀ ਕਿਸਾਨ ਨੂੰ ਤੁਸੀਂ ਆਪਦੇ ਜਾਨਵਰਾਂ ਦੇ ਨਾਲ ਗੱਲਾਂ ਕਰਦੇ ਸੁਣਿਆ? ਜੇ ਨਹੀਂ ਸੁਣਿਆ ਤਾਂ ਅੱਜ ਸੁਣ ਲਓ। ਦੇਖੋ ਕਿਸਾਨ ਕਿਵੇਂ ਆਪਣੇ ਬਲਦਾਂ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦਾ। ਤੱਤਾ ਤੱਤਾ, ਪੈਰ ਪੈਰ, ਉੱਪਰ ਉੱਪਰ, ਹੇਠਾਂ ਹੇਠਾਂ, ਇਹ ਕਿਵੇਂ ਗੱਲਾਂ ਕਰਦਾ ਤੇ ਕਿਵੇਂ ਸਮਝਦੇ ਨੇ। ਦੇਖੋ ਸਾਰੀ ਸਟੋਰੀ। ਲੈਲਪੁਰ ਦਾ ਨਾਂ ਜੱਗੇ ਜੱਟ ਨਾਲ ਜੁੜਿਆ। ਜੱਗੇ ਮਾਰਿਆ ਲੈਲਪੁਰ ਡਾਕਾ। ਅੱਜ ਤੁਹਾਨੂੰ ਫਿਰ ਲੈਲਪੁਰ ਲੈ ਕੇ ਆਏ ਆ। ਲਹਿੰਦੇ ਪੰਜਾਬ ਦੇ ਲੈਲਪੁਰ ਦਾ ਇਹ ਪਿੰਡ ਆ ਚੀਚਾ। ਚੀਚਾ 254। ਚੀਚਾ ਪਿੰਡ ਫੈਸਲਾਬਾਦੋਂ ਤੁਰੀਏ ਤਾਂ ਉਕਾੜੇ ਤੇ ਸਮੁੰਦਰੀ ਨੂੰ ਜਿਹੜੀ ਸੜਕ ਜਾਂਦੀ ਆ ਉਹਦੇ ਬਿਲਕੁਲ ਉੱਪਰ ਆ। ਤਾਂ ਇਸ ਪਿੰਡ ਦੇ ਵਿੱਚ ਆਪਾਂ ਇਸ ਕਿਸਾਨ ਦੇ ਨਾਲ ਕਰਾਂਗੇ ਗੱਲਾਂ ਬਾਤਾਂ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਕਿਵੇਂ ਹੁੰਦੀ ਸੀ ਪੁਰਾਣੀ ਖੇਤੀ। ਨਾਲੇ ਕਣਕ ਬੀਜਾਂਗੇ ਤੇ ਫਿਰ ਮਾਰਾਂਗੇ ਸੁਹਾਗਾ। ਆਜੋ ਮੇਰੇ ਨਾਲ। ਸੁਣ ਕੁੱਕੜ ਦੀ ਬਾਂਗ ਨੂੰ ਜਾਗ ਪਏ ਕਿਸਾਨ, ਹੱਥੀਂ ਦੰਦਲ ਦਾਤੀਆਂ ਖੇਤਾਂ ਦੇ ਵੱਲ ਜਾਣ। ਚਿੜੀ ਚੂਕਦੀ ਟਹਿਣੀਏ ਨੈਣਾ ਵਿੱਚ ਖੁਮਾਰ, ਸਾਂ ਸਾਂ ਕਰਦੀ ਸਿਰਾਂ ਤੋਂ ਉੱਡ ਜਾਂਦੀ ਕੋਈ ਡਾਰ। ਅੱਜ ਦੇ ਤਕਨੀਕੀ ਯੁੱਗ ਦੇ ਵਿੱਚ ਕਿਸਾਨ ਟਰੈਕਟਰ ਲੈ ਕੇ ਸੈਂਕੜੇ ਏਕੜ ਪੈਲੀ ਵਾਹ ਕੇ ਸ਼ਾਮ ਨੂੰ ਘਰੇ ਆ ਜਾਂਦਾ ਹੈ। ਪਰ ਉਦੋਂ ਇੱਕ ਹੀ ਹਲ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਸਾਂ ਅੱਧਾ ਕਿੱਲਾ ਜ਼ਮੀਨ ਵਾਹੀ ਜਾਂਦੀ ਸੀ। ਆਜੋ ਦੇਖੋ ਤੁਸੀਂ ਕਿੰਨੇ ਪਿਆਰ ਦੇ ਨਾਲ ਕਿਸਾਨ ਬਲਦਾਂ ਨਾਲ ਗੱਲਾਂ ਕਰਦਾ ਹੈ। ਕਣਕ ਬੀਜਣ ਲਈ ਜ਼ਮੀਨ ਪਹਿਲਾਂ ਤਿਆਰ ਕੀਤੀ ਹੋਈ ਆ। ਤਾਂ ਡਰਿੱਲ ਦੇ ਨਾਲ 4 ਪੋਰੀਆਂ ਨੇ, 4 ਔਰਾਂ ਨੇ ਡਰਿੱਲ ਦੀਆਂ, ਉਹਦੇ ਨਾਲ ਕਣਕ ਬੀਜਦਾ ਪਿਆ ਵਾ। ਦੇਖੋ ਸਾਡੇ ਇਹ ਚੀਜ਼ਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ ਕਿਤੇ ਵੀ ਸਾਨੂੰ ਇਹ ਦੇਖਣ ਲਈ ਨਹੀਂ ਮਿਲਦਾ ਕਿ ਬਲਦਾਂ ਨਾਲ ਖੇਤੀ ਅੱਜ ਵੀ ਹੁੰਦੀ ਹੋਵੇ। ਤਾਂ ਡਰਿੱਲ ਤੋਂ ਬਾਅਦ ਕਣਕ ਕੇਰਨ ਤੋਂ ਬਾਅਦ ਸੁਹਾਗਾ ਫੇਰਿਆ ਜਾਊਗਾ। ਬਲਦਾਂ ਦੀ ਵਾਹੀ ਜਿਹੜੀ ਆ ਉਹ ਕਿੰਨੀ ਔਖੀ ਹੁੰਦੀ ਆ। ਜਿੱਥੇ ਪਸ਼ੂ ਔਖੇ ਹੁੰਦੇ ਉੱਥੇ ਨਾਲ ਕਿਸਾਨ ਨੂੰ ਵੀ ਜਿਹੜਾ ਹੈਗਾ ਪੂਰੀ ਮੁਸ਼ੱਕਤ ਕਰਨੀ ਪੈਂਦੀ ਆ। ਇਹ ਡਰਿੱਲ ਦੇ ਨਾਲ ਕਣਕ ਦੀ ਬਿਜਾਈ ਹੋ ਰਹੀ ਆ ਤੇ ਇਹ ਪਹਿਲਾਂ ਇਸੇ ਤਰੀਕੇ ਦੇ ਨਾਲ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ। ਤੇ ਜਿਹੜੇ ਕਿਸਾਨ ਆ ਉਹ ਸਵੇਰੇ ਤੜਕੇ ਉੱਠ ਕੇ ਕੁੱਕੜ ਦੀ ਬਾਂਗ ਦੇ ਨਾਲ ਕਿਸਾਨ ਉੱਠਦਾ ਸੀਗਾ ਤੇ ਆਪਣੇ ਖੇਤਾਂ 'ਚ ਜਾ ਕੇ ਵਾਹੀ ਕਰਦਾ ਸੀਗਾ। ਸੋ ਇਹ ਵੇਖੋ ਤੁਸੀਂ ਅੱਜ ਵੀ ਬੜੇ ਸਮਿਆਂ ਬਾਅਦ ਅੱਜ ਡਰਿੱਲ ਵੇਖਣ ਨੂੰ ਮਿਲੀ ਆ ਕਿ ਡਰਿੱਲ ਦੇ ਨਾਲ ਉਹ ਵੀ ਪਸ਼ੂਆਂ ਦੇ ਨਾਲ ਜਿਹੜੀ ਹੈਗੀ ਆ ਖੇਤੀ ਉਹ ਕਿਸਾਨ ਕਰ ਰਹੇ ਆ। ਕਿਸਾਨ ਆਪਣੇ ਪਸ਼ੂਆਂ ਦੇ ਨਾਲ ਜਿਹੜੀਆਂ ਗੱਲਾਂ ਕਰ ਰਿਹਾ, ਜਿਹੜਾ ਉਹਨਾਂ ਨੂੰ ਇਸ਼ਾਰੇ ਕਰ ਰਿਹਾ, ਇਹ ਰਮਜ਼ਾਂ ਜਿਹੜੀਆਂ ਕਿਸਾਨ ਦੀਆਂ ਸਿਰਫ ਉਹਦੇ ਪਸ਼ੂ ਸਮਝ ਸਕਦੇ ਆ। ਜਿਵੇਂ ਤੱਤਾ ਤੱਤਾ, ਪੈਰ ਪੈਰ, ਹੇਠਾਂ ਹੇਠਾਂ ਕਹੀ ਜਾਂਦਾ, ਕਦੀ ਕਹਿੰਦਾ ਉੱਪਰ ਚੱਲ, ਵੱਟ ਵਾਲੇ ਪਾਸੇ ਨਹੀਂ ਜਾਣਾ, ਵੱਟ ਤੋਂ ਥੱਲੇ ਕਿਵੇਂ ਰਹਿਣਾ, ਸਿੱਧਾ ਤੁਰਨਾ। ਠੀਕ ਹੈ ਜੀ। ਉੱਪਰਲੇ ਦੇ ਇਸ਼ਾਰੇ ਵੱਖਰੇ ਆ, ਹੇਠਲੇ ਬਲਦ ਯਾਨੀ ਖੱਬੇ ਪਾਸੇ ਵਾਲੇ ਦੇ ਵੱਖਰੇ ਆ, ਸੱਜੇ ਪਾਸੇ ਵਾਲੇ ਦੇ ਇਸ਼ਾਰੇ ਵੱਖਰੇ ਆ। ਜਦੋਂ ਉਹਨੂੰ ਇਸ਼ਾਰਾ ਕਰਦਾ ਤਾਂ ਉਹ ਬਲਦ ਆਪਦੇ ਵਾਲੇ ਪਾਸੇ ਖਿੱਚਦਾ। ਜਦੋਂ ਹੇਠਲੇ ਨੂੰ ਇਸ਼ਾਰਾ ਕਰਦਾ ਤਾਂ ਹੇਠਲਾ ਬਲਦ ਆਪਦੇ ਵਾਲੇ ਪਾਸੇ ਖਿੱਚਦਾ ਤੇ ਪਰਲਾ ਘੁੰਮ ਕੇ ਗੇੜਾ ਲੈ ਆਉਂਦਾ। ਪਰਲੇ ਬਲਦ ਨੂੰ ਉੱਪਰ ਵਾਲਾ, ਉੱਤੇ ਵਾਲਾ ਬਲਦ ਕਹਿੰਦੇ। ਜਿਹੜਾ ਤਗੜਾ ਬਲਦ ਹੁੰਦਾ ਜਾਂ ਸਿਆਣਾ ਬਲਦ ਹੁੰਦਾ ਉਹਨੂੰ ਉੱਤੇ ਵਾਲੇ ਪਾਸੇ ਲਾਉਂਦੇ ਆ, ਕਿਉਂਕਿ ਗੇੜਾ ਖੱਬੇ ਪਾਸੇ ਨੂੰ ਮੁੜਨਾ ਹੁੰਦਾ। ਇਸ ਕਰਕੇ ਸੱਜੇ ਪਾਸੇ ਜਿਹੜਾ ਬਲਦ ਲੱਗਦਾ ਉਹ ਤਗੜਾ ਬਲਦ ਜਿਹੜਾ ਹੁੰਦਾ ਜ਼ੋਰ 'ਚ ਉਹਨੂੰ ਲਾਉਂਦੇ ਆ। ਉਹਦਾ ਜ਼ੋਰ ਜ਼ਿਆਦਾ ਲੱਗਦਾ। ਜਦੋਂ ਉੱਤੋਂ ਦੀ ਘੁੰਮ ਕੇ ਆਉਂਦਾ ਉਹਨੂੰ ਘੇਰਾ ਵੀ ਜ਼ਿਆਦਾ ਪੈਂਦਾ, ਕਿਉਂਕਿ ਹੇਠਲੇ ਨੇ ਨਾਲ ਹੀ ਮੁੜ ਪੈਣਾ, ਉੱਪਰਲੇ ਨੇ ਉੱਪਰ ਦੀ ਘੁੰਮ ਕੇ ਉਹਨੂੰ ਘੇਰਾ ਵੀ ਜ਼ਿਆਦਾ ਪੈਣਾ। ਸੋ ਇਹ ਕਈ ਤਰ੍ਹਾਂ ਦੀਆਂ ਜਿਹੜੀਆਂ ਹੈਗੇ ਸੀ ਕੰਮਕਾਰ, ਜਾਂ ਕਈ ਤਰ੍ਹਾਂ ਦੇ ਇਹਨਾਂ ਨੂੰ ਪਸ਼ੂਆਂ ਨੂੰ ਬੁਲਾਉਣ ਦੇ, ਪਸ਼ੂਆਂ ਨੂੰ ਸਮਝਾਉਣ ਦੇ ਕਈ ਸ਼ਬਦ ਸੀ ਉਹਨਾਂ ਸਮੇਂ ਜੋ ਸਾਰੇ ਹੁਣ ਗਵਾਚ ਚੁੱਕਿਆ। ਇਹ ਵੀਡੀਓ ਜਿਹੜੀ ਆ ਇਹ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਅਤੇ ਉਹਦੇ ਨਾਲ ਨਾਲ ਬਜ਼ੁਰਗਾਂ ਨੂੰ ਵੀ ਦਿਖਾਇਓ। ਆਪਦਾ ਪੁਰਾਣਾ ਪੰਜਾਬ ਦੇਖ ਕੇ ਉਹ ਖੁਸ਼ ਹੋਣਗੇ ਤੇ ਅੱਗੇ ਵੀ ਨਾਲ ਤੁਸੀਂ ਦੇਖੀ ਜਾਓ। ਅਖੀਰ ਤੇ ਆਪਾਂ ਇਸ ਵੀਰ ਨਾਲ ਗੱਲ ਵੀ ਕਰਾਂਗੇ ਕਿ ਇਹ ਦਿਹਾੜੀ 'ਚ ਕਿੰਨੀ ਪੈਲੀ ਵਾਹ ਲੈਂਦਾ, ਤਾਂ ਕੀ ਇਹ ਕਿਰਾਇਆ ਵੀ ਕਰਦਾ, ਜੇ ਕਿਰਾਇਆ ਕਰਦਾ ਤੇ ਉਹ ਕਿੰਨਾ ਆ, ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਬਸ ਤੁਸੀਂ ਮੇਰੇ ਨਾਲ ਜੁੜੇ ਰਹੋ ਅਖੀਰ ਤੱਕ। ਆਜੋ। ਜਿਵੇਂ ਹੁਣ ਦੇ ਤਕਨੀਕੀ ਯੁੱਗ ਦੇ ਵਿੱਚ ਡਰਿੱਲ ਨੂੰ ਉੱਚਾ ਨੀਵਾਂ ਕੀਤਾ ਜਾਂਦਾ ਹੈ, ਉਵੇਂ ਇਹ ਜਿਹੜੀਆਂ ਡਰਿੱਲਾਂ ਹੈ ਇਹਨਾਂ ਨੂੰ ਵੀ ਉੱਚਾ ਨੀਵਾਂ ਕਰਨ ਦੀ ਤਕਨੀਕ ਸੀ। ਕਿੰਨਾ ਕੁ ਫਾਲਾ ਤੁਸੀਂ ਥੱਲੇ, ਕਿੰਨੀ ਡੂੰਘੀ ਕਣਕ ਕੇਰਨੀ ਆ, ਕਿੰਨੀ ਉੱਚੀ ਰੱਖਣੀ ਆ, ਜ਼ਮੀਨ ਜ਼ਿਆਦਾ ਗਿੱਲੀ ਹੈ ਤਾਂ ਉੱਚੀ ਰੱਖਣੀ ਆ, ਜੇ ਜਵੱਤਰ ਘੱਟ ਆ ਤਾਂ ਡੂੰਘਾ ਫਾਲਾ ਜਾਣਾ ਚਾਹੀਦਾ। ਇਹਦੀ ਸੈਟਿੰਗ ਜਿਹੜੀ ਆ ਉਹ ਵੀ ਦਿੱਤੀ ਹੋਈ ਸੀ।
ਲਓ ਜੀ, ਕਿਸਾਨ ਨੇ ਡਰਿੱਲ ਲਈ ਜੇ ਖੋਲ ਤੇ ਡਰਿੱਲ ਬੰਦ ਕਰਕੇ ਹੁਣ ਇਹਨੇ ਰੇੜੇ ਤੇ ਲੱਦ ਲੈਣੀ ਆ ਤੇ ਉਧਰੋਂ ਜਿਹੜਾ ਹੈਗਾ ਮਸਜਿਦ ਦੇ ਵਿੱਚੋਂ ਨਮਾਜ਼ ਪੜ੍ਹਨ ਦੀ ਆਵਾਜ਼ ਵੀ ਤੁਹਾਨੂੰ ਮੱਠੀ ਮੱਠੀ ਸੁਣਾਈ ਦਿੰਦੀ ਹੋਵੇਗੀ। ਕਿੰਨਾ ਸੋਹਣਾ ਦ੍ਰਿਸ਼ ਆ ਪੰਜਾਬ ਦਾ। ਕਿਤੇ ਗੁਰਦੁਆਰਿਆਂ ਚੋਂ ਸਾਡੇ ਪਾਠੀ ਸਾਹਿਬਾਨ ਬੋਲਦੇ ਨੇ, ਕਿਤੇ ਮੰਦਰਾਂ ਦੀ ਆਵਾਜ਼ ਆਉਂਦੀ ਆ, ਕਿਤੇ ਮਸਜਿਦਾਂ ਦੇ ਵਿੱਚੋਂ ਮੌਲਵੀ ਸਾਹਿਬ ਜਿਹੜਾ ਉਹ ਬੋਲ ਰਹੇ ਹੁੰਦੇ ਨੇ। ਤਾਂ ਇਹਨੇ ਹੁਣ ਰੇੜੇ ਤੇ ਲੱਦ ਲੈਣਾ ਤੇ ਫਿਰ ਪਾ ਲੈਣਾ ਸੁਹਾਗਾ। ਡਰਿੱਲ ਦੇ ਅਗਲੇ ਬੰਨੇ ਜਿਹੜੀ ਆ ਲੱਕੜ ਇਹਨੇ ਫੜੀ ਹੋਈ ਆ, ਇਹਨੂੰ ਬੇਲ ਕਹਿੰਦੇ ਆ। ਤੇ ਇਵੇਂ ਹਲ ਦਾ ਫਾਲਾ ਹੁੰਦਾ ਪਿੱਛੇ, ਤੇ ਉਹਦੀ ਬੇਲ ਜਿਹੜੀ ਆ ਉਹ ਅੱਗੇ ਪੰਜਾਲੀ ਦੇ ਵਿੱਚ ਫਸਾ ਕੇ ਤੇ ਉਹਨੂੰ ਬੰਨ੍ਹ ਦਿੱਤਾ ਜਾਂਦਾ ਰੱਸਿਆਂ ਦੇ ਨਾਲ। ਲਓ ਜੀ, ਇਹ ਸੁਹਾਗਾ ਹੈ, ਛੋਟਾ ਸੁਹਾਗਾ ਜਿਹੜਾ ਹੈਗਾ ਉਹ ਬਲਦਾਂ ਦੇ ਪਿੱਛੇ ਪਾ ਕੇ ਕਿਸਾਨ ਜਿਹੜੇ ਆ ਉਹ ਸੁਹਾਗਾ ਫਿਰਦੇ ਹੁੰਦੇ ਸੀ। ਇਹ ਪੰਜਾਲੀ ਬਲਦਾਂ ਨੂੰ ਪਾਈ ਹੋਈ ਆ, ਮੈਂ ਅਗਲੇ ਸਿਰੇ ਤੋਂ ਵੀ ਦਿਖਾਵਾਂਗਾ। ਤੇ ਇਹ ਹੁਣ ਰੱਸੇ ਪਾ ਕੇ ਦੋ ਕੰਨੀਆਂ ਤੇ ਸੁਹਾਗੇ ਦੇ, ਆਹ ਦੇਖੋ ਇੰਜ ਰੱਸੇ ਪਾ ਕੇ ਇਹਨੂੰ ਬੰਨ੍ਹ ਦਿੱਤਾ ਜਾਂਦਾ ਸੀਗਾ। ਇਹ ਵਲ ਜਾਨੀ ਬਰਾਬਰ ਕਰਨ ਵਾਸਤੇ ਵਲ ਦਿੰਦੇ ਸੀ ਵੀ ਦੋਵੇਂ ਰੱਸੇ ਜਿਹੜੇ ਉਹ ਪ੍ਰੋਪਰ ਬਰਾਬਰ ਹੋ ਜਾਣ, ਤਾਂ ਕਿ ਵੱਧ ਘਾਟ ਜਿਹੜੀ ਹੈ ਨਾ ਉਹ ਨਾ ਹੋਵੇ। ਤਾਂ ਇਹ ਰੱਸੇ ਬਰਾਬਰ ਕਰਕੇ ਤੇ ਇਹ ਹੁਣ ਫੇਰ ਦੇਗਾ ਸੁਹਾਗਾ ਜਿਹੜੇ ਥਾਂ ਦੇ ਵਿੱਚ ਇਹਨੇ ਕਣਕ ਕੇਰੀ ਸੀ। ਤੇ ਆਜੋ ਤੁਸੀਂ ਅੱਗੇ ਦੇਖੋ, ਅੱਗੇ ਇਸ ਕਿਸਾਨ ਨਾਲ ਗੱਲ ਵੀ ਕਰਾਵਾਂਗੇ ਤੇ ਪੁੱਛਾਂਗੇ ਇਹਨੂੰ ਕਿ ਇੱਕ ਦਿਨ ਵਿੱਚ ਇਹਦੇ ਬਲਦ ਕਿੰਨੀ ਥਾਂ ਵਾਹ ਦਿੰਦੇ ਨੇ ਤੇ ਬਲਦਾਂ ਨੂੰ ਖਵਾਉਂਦਾ ਕੀ ਆ। ਉਹ ਸਾਰੀਆਂ ਗੱਲਾਂ ਅਖੀਰ ਤੇ ਹੋਣਗੀਆਂ। ਨਾਲ ਨਾਲ ਜੁੜੇ ਰਿਹਾ ਕਰੋ ਤੇ ਸ਼ੇਅਰ ਕਰਦੇ ਰਿਹਾ ਕਰੋ ਮਿੱਤਰੋ। ਕਿੰਨੀਆਂ ਸੋਹਣੀਆਂ ਚੀਜ਼ਾਂ ਉਸ ਪੁਰਾਤਨ ਪੰਜਾਬ ਦੀਆਂ, ਉਹਨਾਂ ਬਜ਼ੁਰਗਾਂ ਦੀਆਂ ਗੱਲਾਂ ਤੁਹਾਡੇ ਨਾਲ ਮੈਂ ਕਰਵਾਉਣਾ ਵਾ। ਹਖਾਰ ਹੋ ਗਈ ਕਰਮਾਂ ਵਾਲਿਆ। ਕਿਸਾਨ ਹੁਣ ਜਿਹੜੀ ਕਣਕ ਬੀਜੀ ਸੀ ਉਹਦੇ ਉੱਤੇ ਸੁਹਾਗਾ ਮਾਰ ਰਿਹਾ ਤੇ ਉਹਦੇ ਨਾਲ ਜਿਹੜੀ ਆ ਬਲਦਾਂ ਦੀ ਤੈਨੂੰ ਅੱਲਾ ਦਾ ਬੋਲੀ ਆ ਜਿਹਦੇ ਨਾਲ ਇਹਨਾਂ ਨੂੰ ਅੱਗੇ ਪਿੱਛੇ ਕਰਦੇ ਆ, ਉਹ ਨਾਲ ਨਾਲ ਉਹ ਬੋਲੀ ਵੀ ਬੋਲਦੇ ਆ। ਤਖਤਾ ਬਣੇ ਤਹਾਂ ਬੰਨੇ, ਤੈਨੂੰ ਅੱਲਾ ਦਾ ਆਸਰਾ ਤਹਾਂ। ਦੇਖੋ ਕਿਵੇਂ ਕਿਸਾਨ ਦੀ ਬੋਲੀ ਜਿਹੜੀ ਆ ਉਹ ਪਸ਼ੂ ਸਮਝ ਜਾਂਦੇ ਆ। ਹਟ ਰੇ, ਹਟ ਪੁੱਤ ਹਟ। ਜਿਵੇਂ ਕਹਿੰਦੇ ਨਾ, ਅੱਜ ਰੋ ਰਿਹਾ ਪੰਜਾਬ ਧਾਹਾਂ ਮਾਰ ਬੇਲੀਆ, ਮੁੱਕ ਗਈ ਤਰਿੰਜਣਾ ਚੋਂ ਚਰਖੇ ਦੀ ਘੂਕ, ਉਵੇਂ ਮੁੱਕੀ ਜਾਂਦਾ ਦਿਲਾਂ ਚੋਂ ਪਿਆਰ ਵੇਲੀਆ। ਸਾਈਡ ਤੇ ਜਾ, ਸਾਈਡ ਤੇ। ਪਸ਼ੂਆਂ ਦੇ ਨਾਲ ਜਿਹੜੀ ਵਾਹੀ ਆ ਹਟ ਹਟ ਉਰੇ ਪੁੱਤ, ਕਿੰਨੀ ਔਖੀ ਹੁੰਦੀ ਸੀ। ਕਿਸ ਤਰੀਕੇ ਦੇ ਨਾਲ ਕਿਸਾਨ ਸਵੇਰੇ ਉੱਠ ਕੇ ਜਾ ਕੇ ਬਲਦਾਂ ਨਾਲ ਉਰੇ ਰੱਖ, ਤੈਨੂੰ ਖੈਰ ਹੋ ਗਈ ਸੋਹਣੇ ਲਾਲ ਨੂੰ। ਸੀ। ਉਸ ਤੋਂ ਬਾਅਦ ਪਾਣੀ ਦੇ ਕੋਈ ਪ੍ਰਬੰਧ ਨਹੀਂ ਸੀ ਹੁੰਦੇ, ਜਾਂ ਬਰਸਾਤਾਂ ਤੇ ਆਸਰਾ ਹੁੰਦਾ ਸੀ ਤੇ ਜਾਂ ਖੂਹਾਂ ਦਾ ਆਸਰਾ ਕਿਸਾਨੀ ਨੂੰ ਹੁੰਦਾ ਸੀਗਾ। ਅੱਜ ਕੱਲ ਮੋਟਰਾਂ ਵੀ ਆ ਗਈਆਂ, ਟਰੈਕਟਰ ਵੀ ਆ ਗਏ, ਕਿਸਾਨੀ ਸੌਖੀ ਹੋ ਗਈ ਆ। ਇਹ ਪੁਰਾਣੀ ਕਿਸਾਨੀ ਦਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੁਰਾਣੇ ਕਿਸਾਨ ਜਿਹੜੇ ਆ ਉਹ ਕਿੰਨੀ ਮਿਹਨਤ ਕਰਦੇ ਹੁੰਦੇ ਸੀਗੇ ਤੇ ਕਿੰਨੀ ਮਿਹਨਤ ਕਰਨ ਤੋਂ ਬਾਅਦ ਰੋਟੀ ਉਹਨਾਂ ਦੇ ਬੱਚਿਆਂ ਨੂੰ ਨਸੀਬ ਹੁੰਦੀ ਸੀ। ਆ ਰੱਖ ਲਾ, ਤੈਨੂੰ ਅੱਲਾ ਦਾ ਆਸਰਾ ਤਹਾਂ। ਤੱਤਾ ਬਣੇ। ਸੋ ਇਹ ਆ ਉਹ ਪੁਰਾਣੀ ਖੇਤੀ ਕਰਨ ਦੇ ਤਰੀਕੇ ਜਿਹੜੇ ਤੁਹਾਨੂੰ ਅਸੀਂ ਦਿਖਾਏ ਆ। ਮੈਨੂੰ ਲੱਗਦਾ ਕਿ ਸਾਡਾ ਤੁਹਾਨੂੰ ਬਹੁਤ ਚੰਗਾ ਲੱਗਾ ਹੋਊਗਾ ਤੇ ਤੁਸੀਂ ਇਸ ਨੂੰ ਪੂਰਾ ਇੰਜੋਏ ਕੀਤਾ ਹੋਊਗਾ ਤੇ ਬੱਚਿਆਂ ਨੂੰ ਵੀ ਪਤਾ ਲੱਗਾ ਹੋਊਗਾ ਕਿ ਕਿਸਾਨ ਜਿਹੜੇ ਆ ਉਹ ਕਿਸ ਤਰੀਕੇ ਦੇ ਨਾਲ ਪੁਰਾਣੇ ਸਮਿਆਂ ਦੇ ਵਿੱਚ ਖੇਤੀ ਕਰਦੇ ਸੀ, ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ, ਤੇ ਕਿਵੇਂ ਉਹ ਕਣਕਾਂ ਬੀਜਦੇ ਸੀਗੇ। ਔਰ ਤੈਨੂੰ ਕਰਮਾਂ ਵਾਲਿਆ ਖੈਰ ਹੋ ਗਈ ਉਰੇ। ਕੱਲੀ ਕਣਕ ਹੀ ਨਹੀਂ, ਜਦੋਂ ਕਿਤੇ ਝੋਨੇ ਦੀ ਫਸਲ ਜਦੋਂ ਬੀਜੀ ਜਾਂਦੀ ਸੀ ਉਦੋਂ ਜਿਹੜਾ ਰਫੱਡ ਮਾਰੀਦਾ ਸੀ, ਕੱਦੂ ਕਰੀਦਾ ਸੀ, ਉਹ ਵੀ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਹੀ ਕਿਸਾਨ ਸੁਹਾਗਾ ਉਹਦੇ ਚ ਮਾਰਦੇ ਸੀ, ਹਲ ਮਾਰਦੇ ਸੀ। ਤੇ ਅੱਜ ਕਣਕ ਦੀ ਬਿਜਾਈ ਆ, ਸੋ ਤੁਸੀਂ ਦੇਖਿਆ ਕਰਮਾਂ ਵਾਲਿਆ ਤਹਾਂ ਉਹਨੇ ਆਪਣਾ ਸੁਹਾਗਾ ਜਿਹੜਾ ਉਹ ਫਾਈਨਲ ਕਰ ਲਿਆ। ਆ ਜਾ ਉਰੇ। ਕਿੰਨੇ ਸਬਰ ਦੇ ਨਾਲ ਦੇਖੋ ਤੁਸੀਂ ਪਸ਼ੂ ਜਿਹੜੇ ਆ ਉਹਨਾਂ ਨੂੰ ਪਤਾ ਹੈ ਕਿ ਸਾਰਾ ਕੰਮ ਮੁਕਾ ਕੇ ਹੀ ਸਾਨੂੰ ਜਿਹੜਾ ਹੈਗਾ ਵੇਲ ਮਿਲਣੀ ਆ, ਛੁੱਟੀ ਮਿਲਣੀ ਆ। ਤਾਂ ਇਹ ਕਿਸਾਨ ਜਿਹੜੇ ਆ ਇੱਕ ਵੱਖਰੀ ਕਿਸਮ ਦੀ ਖੁਰਾਕ ਵੀ ਇਹਨਾਂ ਨੂੰ ਦਿੰਦੇ ਆ। ਜਿਵੇਂ ਜਿਵੇਂ ਮੌਸਮ ਬਦਲਦਾ ਉਵੇਂ ਉਵੇਂ ਇਹਨਾਂ ਬਲਦਾਂ ਨੂੰ ਤੇਲ ਜਾਂ ਹੋਰ ਵੱਖਰੀਆਂ ਵੱਖਰੀਆਂ ਕੌੜੀਆਂ ਕਸੈਲੀਆਂ ਚੀਜ਼ਾਂ ਵੀ ਦਿੰਦੇ ਆ ਤਾਂ ਕਿ ਇਹਨਾਂ 'ਚ ਤਾਕਤ ਬਣੀ ਰਵੇ। ਹੁਣ ਕਰਦੇ ਕਿਸਾਨ ਨਾਲ ਗੱਲ ਤੇ ਆ ਜਾਓ, ਸੁਣੋ ਤੁਸੀਂ ਕਿਸਾਨ ਕੀ ਕਹਿੰਦਾ, ਕਿੰਨੀ ਇਹਨਾਂ ਤੋਂ ਆਮਦਨ ਆ ਤਾਂ ਕਿੰਨੀ ਪੈਲੀ ਵਾਹੁੰਦਾ। ਆ ਜਾਓ ਸੁਣੋ। 45। ਅੱਛਾ, ਤੇ ਇਹਦੇ ਸਾਈਡਾਂ ਤੇ ਕਿੱਲੀਆਂ ਹੀ ਠੋਕੀਆਂ ਉਹਨਾਂ ਨੂੰ ਅਰਲੀਆਂ, ਅਰਲੀ ਕਹਿੰਦੇ ਜੀ। ਹਾਂਜੀ। ਅੱਛਾ ਅੱਛਾ, ਚਲੋ ਲਾ ਬਸ ਖੋਲ ਲਓ ਤੁਸੀਂ। ਅੱਲਾ ਵਾਰਸ। ਤੇ ਸਾਰੇ ਦਿਨ ਚ ਕਿਸਾਨ ਜੇ ਹਲ ਵਾਵੇ ਤੇ ਕਿੰਨੀ ਪੈਲੀ ਵਾਹ ਲੈਂਦਾ? ਡਰਿਲ ਦਾ ਕਿ ਜਾਂ ਆਪਣਾ ਇਕੱਲਾ ਹਲ? ਹਲ ਕਿੱਲਾ ਬਾਹ ਲੈਂਦਾ ਬੰਦਾ। 1 ਕਿੱਲਾ ਵਗ ਜਾਂਦਾ? ਹਾਂਜੀ, ਕਿੱਲਾ ਬਾਹ ਕੇ ਸੁਹਾਗ ਲੈਂਦਾ। ਤੇ ਪਸ਼ੂ ਥੱਕਦੇ ਨਹੀਂ ਜੀ? ਥੱਕਦੇ ਇਹਨਾਂ ਗੁਜਾਬ ਵੀ ਪੂਰੀ ਦੇਣੀ ਪੈਂਦੀ ਹੈ ਨਾ। ਅੱਛਾ ਜੀ। ਹਾਂਜੀ,
ਤੇ ਖੁਰਾਕ ਦੂਜੇ ਪਸ਼ੂਆਂ ਨੂੰ ਵੱਖਰੀ ਦਿੰਦੇ ਹੋ? ਹਾਂਜੀ, ਇਹਨਾਂ ਨੂੰ ਇਹ ਆਪਣਾ ਘੇ ਦੇਈਦਾ, ਵਿੱਚ ਹਾਲੋਂ ਪਾ ਕੇ ਤੇ ਕਾੜ ਕੇ ਗੁੜ ਪਾ ਕੇ ਦੇਈਦਾ। ਅੱਛਾ, ਹਾਂਜੀ ਇਹ ਦੂਜੇ ਪਸ਼ੂਆਂ ਨੂੰ ਵੱਖਰਾ ਦਿੰਦੇ ਹੋ ਰਸਮ? ਹਾਂ, ਜੋ ਉਹਨਾਂ ਨੂੰ ਦੂਸਰਾ ਉਹਦੀ ਮੰਮਣੀ ਹੁੰਦੀ ਆ ਜਾਂ ਆਪਣਾ ਖਾਲ ਬੰਡਾ ਜੇ ਉਹ। ਤੇ ਤੁਸੀਂ ਇਹਨਾਂ ਨਾਲ ਕਿੰਨੀ ਹੁਣ ਥਾਂ ਵਾਹੁੰਦੇ ਹੋ ਹਰ ਸਾਲ? ਹਰ ਸਾਲ ਤਾਂ ਮਾਸ਼ਾਅੱਲਾ ਇਹਨਾਂ ਦਾ ਅਸੀਂ ਤਾਂ ਕਿੱਲਿਆਂ ਦੇ ਕਿੱਲੇ ਘੇਰ ਲਈ ਦੇ ਕਣਕ ਦੇ। ਅੱਛਾ ਜੀ। ਅੱਜ ਵੀ 6-7 ਕਨਾਲ ਥਾਂ ਘੇਰਿਆ, ਉਹਦਾ ਕਿੱਲਾ ਵੀ ਘੇਰ ਲਈਦਾ, 2 ਕਿੱਲੇ ਵੀ ਕੱਢ ਲਈਦੇ ਇੱਕ ਜਗ੍ਹਾ ਹੋਵੇ ਤਾਂ। ਅੱਛਾ, ਕਿਰਾਏ ਤੇ ਕਰਦੇ ਹੋ ਕਿ ਆਪਦੀ ਵਾਹੁੰਦੇ ਹੋ? ਆਪਣੀ ਵੀ ਵਾਹੁੰਦੇ ਆ ਤੇ ਕਿਰਾਏ ਤੇ ਵੀ ਕਰਦੇ ਆ। ਕਿਰਾਇਆ ਕੀ ਰੇਟ ਲੈਂਦੇ ਹੋ ਕਿੱਲਾ ਜੇ ਵਾਹੁੰਦੇ ਹੋ ਤਾਂ ਬੀਜਦੇ ਹੋ ਤਾਂ? ਕਿੱਲੇ ਦੀ 1000 ਰੁਪਇਆ, ਆਪਣਾ ਵਿਗੇ ਦੀ 1000 ਰੁਪਇਆ ਚੱਲਦੀ ਹੈ ਟਰੈਕਟਰ ਵਾਲੀ ਵਾਈ ਆ। ਵਾਹੀ ਹਾਂਜੀ, ਤੇ ਬਿਜਾਈ? ਬਿਜਾਈ ਜਿਹੜੀ ਇਹਦੀ ਹੈਗੀ ਆ ਆਪਣਾ 3000 ਰੁਪਇਆ। 3000? 3000 ਕਿੱਲੇ ਦਾ। ਅੱਛਾ ਅੱਛਾ ਬਮਾਏ ਸੁਹਾਗਾ ਵਿੱਚ ਹੀ ਅੱਛਾ, ਨਾਲ ਕਿਰਾਇਆ ਵੀ ਕਰ ਲੈਂਦੇ ਹੋ? ਨਾਲ ਕਿਰਾਏ ਦਾ ਆ ਵੀ ਕਿਰਾਏ ਦਾ ਕੀਤਾ। ਅੱਛਾ, ਇਹ ਵੀ ਕਿਰਾਏ ਦਾ ਸੀ? ਇਹ ਵੀ ਕਿਰਾਏ ਦਾ ਕੀਤਾ। ਚਲੋ ਠੀਕ ਹੈ ਜੀ, ਥੈਂਕ ਯੂ। ਆਪਣੀ ਜਾਤੀ ਜ਼ਮੀਨ ਕੋਈ ਨਹੀਂ ਹੈਗੀ, ਅੱਛਾ ਅੱਛਾ, ਮਿਹਨਤ ਆਪਣੀ ਕਰਦੇ ਪਏ। ਮਿਹਨਤ ਕਰਦੇ ਹੋ ਤੁਸੀਂ? ਮਿਹਨਤ ਕਰਦੇ। ਚਲੋ ਵਧੀਆ। ਟਰੈਕਟਰ ਆ ਗਏ ਤੇ ਟਰੈਕਟਰਾਂ ਨਾਲ ਤੁਹਾਨੂੰ ਫਰਕ ਨਹੀਂ ਪਿਆ? ਫਿਰ ਟਰੈਕਟਰ ਆਪਦਾ ਕੰਮ ਕਰਨ ਲੱਗ ਗਏ ਤੇ ਇਹਨਾਂ ਨੂੰ ਕੰਮ ਘੱਟ ਨਹੀਂ ਗਿਆ ਇਹਨਾਂ ਦਾ? ਇਹਨਾਂ ਦਾ ਕੰਮ ਬਹੁਤ ਆ ਜੇ ਕਰਨਾ ਹੋਵੇ ਤਾਂ। ਅੱਛਾ। ਮੁੱਕਦਾ ਹੀ ਨਹੀਂ। ਲੋਕੀ ਇੱਥੇ ਜਰਾ ਪੈਸੇ ਤੋਂ ਥੋੜੇ ਜਿਹੇ ਨਾ ਫਿਰ ਗੇੜੇ ਉਨੇ ਲਵਾਉਂਦੇ ਜਿੰਨੇ ਮਾਂ ਜਿਹੜੇ ਡਰੇਲ ਦੇ ਹੁੰਦੇ ਆ। ਅੱਛਾ ਜੀ। ਉਹ ਇਸ ਕਰਕੇ ਥੋੜਾ ਜਿਹਾ ਕੰਮ ਘਟਾਇਆ ਹੈ। ਜਿਹੜਾ ਪੈਸੇ ਦੇਵੇ ਨਗਦ ਉਹਦਾ ਕਰ ਦਈਦਾ। ਕੁਛ ਨਹੀਂ ਚੱਲਦਾ ਬੰਦਾ। ਕਦੀ ਕਿਸਾਨ ਨੂੰ ਤੁਸੀਂ ਆਪਦੇ ਜਾਨਵਰਾਂ ਦੇ ਨਾਲ ਗੱਲਾਂ ਕਰਦੇ ਸੁਣਿਆ? ਜੇ ਨਹੀਂ ਸੁਣਿਆ ਤਾਂ ਅੱਜ ਸੁਣ ਲਓ। ਦੇਖੋ ਕਿਸਾਨ ਕਿਵੇਂ ਆਪਣੇ ਬਲਦਾਂ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦਾ। ਤੱਤਾ ਤੱਤਾ, ਪੈਰ ਪੈਰ, ਉੱਪਰ ਉੱਪਰ, ਹੇਠਾਂ ਹੇਠਾਂ, ਇਹ ਕਿਵੇਂ ਗੱਲਾਂ ਕਰਦਾ ਤੇ ਕਿਵੇਂ ਸਮਝਦੇ ਨੇ। ਦੇਖੋ ਸਾਰੀ ਸਟੋਰੀ। ਲੈਲਪੁਰ ਦਾ ਨਾਂ ਜੱਗੇ ਜੱਟ ਨਾਲ ਜੁੜਿਆ। ਜੱਗੇ ਮਾਰਿਆ ਲੈਲਪੁਰ ਡਾਕਾ। ਅੱਜ ਤੁਹਾਨੂੰ ਫਿਰ ਲੈਲਪੁਰ ਲੈ ਕੇ ਆਏ ਆ। ਲਹਿੰਦੇ ਪੰਜਾਬ ਦੇ ਲੈਲਪੁਰ ਦਾ ਇਹ ਪਿੰਡ ਆ ਚੀਚਾ। ਚੀਚਾ 254। ਚੀਚਾ ਪਿੰਡ ਫੈਸਲਾਬਾਦੋਂ ਤੁਰੀਏ ਤਾਂ ਉਕਾੜੇ ਤੇ ਸਮੁੰਦਰੀ ਨੂੰ ਜਿਹੜੀ ਸੜਕ ਜਾਂਦੀ ਆ ਉਹਦੇ ਬਿਲਕੁਲ ਉੱਪਰ ਆ। ਤਾਂ ਇਸ ਪਿੰਡ ਦੇ ਵਿੱਚ ਆਪਾਂ ਇਸ ਕਿਸਾਨ ਦੇ ਨਾਲ ਕਰਾਂਗੇ ਗੱਲਾਂ ਬਾਤਾਂ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਕਿਵੇਂ ਹੁੰਦੀ ਸੀ ਪੁਰਾਣੀ ਖੇਤੀ। ਨਾਲੇ ਕਣਕ ਬੀਜਾਂਗੇ ਤੇ ਫਿਰ ਮਾਰਾਂਗੇ ਸੁਹਾਗਾ। ਆਜੋ ਮੇਰੇ ਨਾਲ। ਸੁਣ ਕੁੱਕੜ ਦੀ ਬਾਂਗ ਨੂੰ ਜਾਗ ਪਏ ਕਿਸਾਨ, ਹੱਥੀਂ ਦੰਦਲ ਦਾਤੀਆਂ ਖੇਤਾਂ ਦੇ ਵੱਲ ਜਾਣ। ਚਿੜੀ ਚੂਕਦੀ ਟਹਿਣੀਏ ਨੈਣਾ ਵਿੱਚ ਖੁਮਾਰ, ਸਾਂ ਸਾਂ ਕਰਦੀ ਸਿਰਾਂ ਤੋਂ ਉੱਡ ਜਾਂਦੀ ਕੋਈ ਡਾਰ। ਅੱਜ ਦੇ ਤਕਨੀਕੀ ਯੁੱਗ ਦੇ ਵਿੱਚ ਕਿਸਾਨ ਟਰੈਕਟਰ ਲੈ ਕੇ ਸੈਂਕੜੇ ਏਕੜ ਪੈਲੀ ਵਾਹ ਕੇ ਸ਼ਾਮ ਨੂੰ ਘਰੇ ਆ ਜਾਂਦਾ ਹੈ। ਪਰ ਉਦੋਂ ਇੱਕ ਹੀ ਹਲ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਸਾਂ ਅੱਧਾ ਕਿੱਲਾ ਜ਼ਮੀਨ ਵਾਹੀ ਜਾਂਦੀ ਸੀ। ਆਜੋ ਦੇਖੋ ਤੁਸੀਂ ਕਿੰਨੇ ਪਿਆਰ ਦੇ ਨਾਲ ਕਿਸਾਨ ਬਲਦਾਂ ਨਾਲ ਗੱਲਾਂ ਕਰਦਾ ਹੈ। ਕਣਕ ਬੀਜਣ ਲਈ ਜ਼ਮੀਨ ਪਹਿਲਾਂ ਤਿਆਰ ਕੀਤੀ ਹੋਈ ਆ। ਤਾਂ ਡਰਿੱਲ ਦੇ ਨਾਲ 4 ਪੋਰੀਆਂ ਨੇ, 4 ਔਰਾਂ ਨੇ ਡਰਿੱਲ ਦੀਆਂ, ਉਹਦੇ ਨਾਲ ਕਣਕ ਬੀਜਦਾ ਪਿਆ ਵਾ। ਦੇਖੋ ਸਾਡੇ ਇਹ ਚੀਜ਼ਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ ਕਿਤੇ ਵੀ ਸਾਨੂੰ ਇਹ ਦੇਖਣ ਲਈ ਨਹੀਂ ਮਿਲਦਾ ਕਿ ਬਲਦਾਂ ਨਾਲ ਖੇਤੀ ਅੱਜ ਵੀ ਹੁੰਦੀ ਹੋਵੇ। ਤਾਂ ਡਰਿੱਲ ਤੋਂ ਬਾਅਦ ਕਣਕ ਕੇਰਨ ਤੋਂ ਬਾਅਦ ਸੁਹਾਗਾ ਫੇਰਿਆ ਜਾਊਗਾ। ਬਲਦਾਂ ਦੀ ਵਾਹੀ ਜਿਹੜੀ ਆ ਉਹ ਕਿੰਨੀ ਔਖੀ ਹੁੰਦੀ ਆ। ਜਿੱਥੇ ਪਸ਼ੂ ਔਖੇ ਹੁੰਦੇ ਉੱਥੇ ਨਾਲ ਕਿਸਾਨ ਨੂੰ ਵੀ ਜਿਹੜਾ ਹੈਗਾ ਪੂਰੀ ਮੁਸ਼ੱਕਤ ਕਰਨੀ ਪੈਂਦੀ ਆ। ਇਹ ਡਰਿੱਲ ਦੇ ਨਾਲ ਕਣਕ ਦੀ ਬਿਜਾਈ ਹੋ ਰਹੀ ਆ ਤੇ ਇਹ ਪਹਿਲਾਂ ਇਸੇ ਤਰੀਕੇ ਦੇ ਨਾਲ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ। ਤੇ ਜਿਹੜੇ ਕਿਸਾਨ ਆ ਉਹ ਸਵੇਰੇ ਤੜਕੇ ਉੱਠ ਕੇ ਕੁੱਕੜ ਦੀ ਬਾਂਗ ਦੇ ਨਾਲ ਕਿਸਾਨ ਉੱਠਦਾ ਸੀਗਾ ਤੇ ਆਪਣੇ ਖੇਤਾਂ 'ਚ ਜਾ ਕੇ ਵਾਹੀ ਕਰਦਾ ਸੀਗਾ। ਸੋ ਇਹ ਵੇਖੋ ਤੁਸੀਂ ਅੱਜ ਵੀ ਬੜੇ ਸਮਿਆਂ ਬਾਅਦ ਅੱਜ ਡਰਿੱਲ ਵੇਖਣ ਨੂੰ ਮਿਲੀ ਹੈ ਕਿ ਡਰਿੱਲ ਦੇ ਨਾਲ ਉਹ ਵੀ ਪਸ਼ੂਆਂ ਦੇ ਨਾਲ ਜਿਹੜੀ ਹੈਗੀ ਆ ਖੇਤੀ ਉਹ ਕਿਸਾਨ ਕਰ ਰਹੇ ਆ। ਕਿਸਾਨ ਆਪਣੇ ਪਸ਼ੂਆਂ ਦੇ ਨਾਲ ਜਿਹੜੀਆਂ ਗੱਲਾਂ ਕਰ ਰਿਹਾ, ਜਿਹੜਾ ਉਹਨਾਂ ਨੂੰ ਇਸ਼ਾਰੇ ਕਰ ਰਿਹਾ, ਇਹ ਰਮਜ਼ਾਂ ਜਿਹੜੀਆਂ ਕਿਸਾਨ ਦੀਆਂ ਸਿਰਫ ਉਹਦੇ ਪਸ਼ੂ ਸਮਝ ਸਕਦੇ ਆ। ਜਿਵੇਂ ਤੱਤਾ ਤੱਤਾ, ਪੈਰ ਪੈਰ, ਹੇਠਾਂ ਹੇਠਾਂ ਕਹੀ ਜਾਂਦਾ, ਕਦੀ ਕਹਿੰਦਾ ਉੱਪਰ ਚੱਲ, ਵੱਟ ਵਾਲੇ ਪਾਸੇ ਨਹੀਂ ਜਾਣਾ, ਵੱਟ ਤੋਂ ਥੱਲੇ ਕਿਵੇਂ ਰਹਿਣਾ, ਸਿੱਧਾ ਤੁਰਨਾ। ਠੀਕ ਹੈ ਜੀ। ਉੱਪਰਲੇ ਦੇ ਇਸ਼ਾਰੇ ਵੱਖਰੇ ਆ, ਹੇਠਲੇ ਬਲਦ ਯਾਨੀ ਖੱਬੇ ਪਾਸੇ ਵਾਲੇ ਦੇ ਵੱਖਰੇ ਆ, ਸੱਜੇ ਪਾਸੇ ਵਾਲੇ ਦੇ ਇਸ਼ਾਰੇ ਵੱਖਰੇ ਆ। ਜਦੋਂ ਉਹਨੂੰ ਇਸ਼ਾਰਾ ਕਰਦਾ ਤਾਂ ਉਹ ਬਲਦ ਆਪਦੇ ਵਾਲੇ ਪਾਸੇ ਖਿੱਚਦਾ। ਜਦੋਂ ਹੇਠਲੇ ਨੂੰ ਇਸ਼ਾਰਾ ਕਰਦਾ ਤਾਂ ਹੇਠਲਾ ਬਲਦ ਆਪਦੇ ਵਾਲੇ ਪਾਸੇ ਖਿੱਚਦਾ ਤੇ ਪਰਲਾ ਘੁੰਮ ਕੇ ਗੇੜਾ ਲੈ ਆਉਂਦਾ। ਪਰਲੇ ਬਲਦ ਨੂੰ ਉੱਪਰ ਵਾਲਾ, ਉੱਤੇ ਵਾਲਾ ਬਲਦ ਕਹਿੰਦੇ। ਜਿਹੜਾ ਤਗੜਾ ਬਲਦ ਹੁੰਦਾ ਜਾਂ ਸਿਆਣਾ ਬਲਦ ਹੁੰਦਾ ਉਹਨੂੰ ਉੱਤੇ ਵਾਲੇ ਪਾਸੇ ਲਾਉਂਦੇ ਆ
ਕਿਉਂਕਿ ਗੇੜਾ ਖੱਬੇ ਪਾਸੇ ਨੂੰ ਮੁੜਨਾ ਹੁੰਦਾ। ਇਸ ਕਰਕੇ ਸੱਜੇ ਪਾਸੇ ਜਿਹੜਾ ਬਲਦ ਲੱਗਦਾ ਉਹ ਤਗੜਾ ਬਲਦ ਜਿਹੜਾ ਹੁੰਦਾ ਜ਼ੋਰ 'ਚ ਉਹਨੂੰ ਲਾਉਂਦੇ ਆ, ਉਹਦਾ ਜ਼ੋਰ ਜ਼ਿਆਦਾ ਲੱਗਦਾ। ਜਦੋਂ ਉੱਤੋਂ ਦੀ ਘੁੰਮ ਕੇ ਆਉਂਦਾ ਉਹਨੂੰ ਘੇਰਾ ਵੀ ਜ਼ਿਆਦਾ ਪੈਂਦਾ, ਕਿਉਂਕਿ ਹੇਠਲੇ ਨੇ ਨਾਲ ਹੀ ਮੁੜ ਪੈਣਾ, ਉੱਪਰਲੇ ਨੇ ਉੱਪਰ ਦੀ ਘੁੰਮ ਕੇ ਉਹਨੂੰ ਘੇਰਾ ਵੀ ਜ਼ਿਆਦਾ ਪੈਣਾ। ਸੋ ਇਹ ਕਈ ਤਰ੍ਹਾਂ ਦੀਆਂ ਜਿਹੜੀਆਂ ਹੈਗੇ ਸੀ ਕੰਮਕਾਰ, ਜਾਂ ਕਈ ਤਰ੍ਹਾਂ ਦੇ ਇਹਨਾਂ ਨੂੰ ਪਸ਼ੂਆਂ ਨੂੰ ਬੁਲਾਉਣ ਦੇ, ਪਸ਼ੂਆਂ ਨੂੰ ਸਮਝਾਉਣ ਦੇ ਕਈ ਸ਼ਬਦ ਸੀ ਉਹਨਾਂ ਸਮੇਂ, ਜੋ ਸਾਰੇ ਹੁਣ ਗਵਾ ਚੁੱਕੇ ਆ। ਇਹ ਵੀਡੀਓ ਜਿਹੜੀ ਆ ਇਹ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ, ਅਤੇ ਉਹਦੇ ਨਾਲ ਨਾਲ ਬਜ਼ੁਰਗਾਂ ਨੂੰ ਵੀ ਦਿਖਾਇਓ। ਆਪਦਾ ਪੁਰਾਣਾ ਪੰਜਾਬ ਦੇਖ ਕੇ ਉਹ ਖੁਸ਼ ਹੋਣਗੇ, ਤੇ ਅੱਗੇ ਵੀ ਨਾਲ ਤੁਸੀਂ ਦੇਖੀ ਜਾਓ। ਅਖੀਰ ਤੇ ਆਪਾਂ ਇਸ ਵੀਰ ਨਾਲ ਗੱਲ ਵੀ ਕਰਾਂਗੇ ਕਿ ਇਹ ਦਿਹਾੜੀ 'ਚ ਕਿੰਨੀ ਪੈਲੀ ਵਾਹ ਲੈਂਦਾ, ਤਾਂ ਕੀ ਇਹ ਕਿਰਾਇਆ ਵੀ ਕਰਦਾ, ਜੇ ਕਿਰਾਇਆ ਕਰਦਾ ਤੇ ਉਹ ਕਿੰਨਾ ਆ, ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਬਸ ਤੁਸੀਂ ਮੇਰੇ ਨਾਲ ਜੁੜੇ ਰਹੋ ਅਖੀਰ ਤੱਕ। ਆ ਜਾਓ। ਆ ਜਿਵੇਂ ਹੁਣ ਦੇ ਤਕਨੀਕੀ ਯੁੱਗ ਦੇ ਵਿੱਚ ਡਰਿੱਲ ਨੂੰ ਉੱਚਾ ਨੀਵਾਂ ਕੀਤਾ ਜਾਂਦਾ ਹੈ, ਉਵੇਂ ਇਹ ਜਿਹੜੀਆਂ ਡਰਿੱਲਾਂ ਹੈ ਇਹਨਾਂ ਨੂੰ ਵੀ ਉੱਚਾ ਨੀਵਾਂ ਕਰਨ ਦੀ ਤਕਨੀਕ ਸੀ। ਕਿੰਨਾ ਕੁ ਫਾਲਾ ਤੁਸੀਂ ਥੱਲੇ, ਕਿੰਨੀ ਡੂੰਘੀ ਕਣਕ ਕੇਰਨੀ ਆ, ਕਿੰਨੀ ਉੱਚੀ ਰੱਖਣੀ ਆ, ਜ਼ਮੀਨ ਜ਼ਿਆਦਾ ਗਿੱਲੀ ਹੈ ਤਾਂ ਉੱਚੀ ਰੱਖਣੀ ਆ, ਜੇ ਵੱਤਰ ਘੱਟ ਆ ਤਾਂ ਡੂੰਘਾ ਫਾਲਾ ਜਾਣਾ ਚਾਹੀਦਾ। ਇਹਦੀ ਸੈਟਿੰਗ ਜਿਹੜੀ ਆ ਉਹ ਵੀ ਦਿੱਤੀ ਹੋਈ ਸੀ। ਲਓ ਜੀ, ਕਿਸਾਨ ਨੇ ਡਰਿੱਲ ਲਈ ਜੇ ਖੋਲ, ਤੇ ਡਰਿੱਲ ਬੰਦ ਕਰਕੇ ਹੁਣ ਇਹਨੇ ਰੇੜੇ ਤੇ ਲੱਦ ਲੈਣੀ ਆ। ਤੇ ਉਧਰੋਂ ਜਿਹੜਾ ਹੈਗਾ ਮਸਜਿਦ ਦੇ ਵਿੱਚੋਂ ਨਮਾਜ਼ ਪੜ੍ਹਨ ਦੀ ਆਵਾਜ਼ ਵੀ ਤੁਹਾਨੂੰ ਮੱਠੀ ਮੱਠੀ ਸੁਣਾਈ ਦਿੰਦੀ ਹੋਵੇਗੀ। ਕਿੰਨਾ ਸੋਹਣਾ ਦ੍ਰਿਸ਼ ਆ ਪੰਜਾਬ ਦਾ। ਕਿਤੇ ਗੁਰਦੁਆਰਿਆਂ 'ਚੋਂ ਸਾਡੇ ਪਾਠੀ ਸਾਹਿਬਾਨ ਬੋਲਦੇ ਨੇ, ਕਿਤੇ ਮੰਦਰਾਂ ਦੀ ਆਵਾਜ਼ ਆਉਂਦੀ ਆ, ਕਿਤੇ ਮਸਜਿਦਾਂ ਦੇ ਵਿੱਚੋਂ ਮੌਲਵੀ ਸਾਹਿਬ ਜਿਹੜਾ ਉਹ ਬੋਲ ਰਹੇ ਹੁੰਦੇ ਨੇ। ਤਾਂ ਇਹਨੇ ਹੁਣ ਰੇੜੇ ਤੇ ਲੱਦ ਲੈਣਾ ਤੇ ਫਿਰ ਪਾ ਲੈਣਾ ਸੁਹਾਗਾ। ਡਰਿੱਲ ਦੇ ਅਗਲੇ ਬੰਨੇ ਜਿਹੜੀ ਆ ਲੱਕੜ ਇਹਨੇ ਫੜੀ ਹੋਈ ਆ, ਇਹਨੂੰ ਬੇਲ ਕਹਿੰਦੇ ਆ। ਤੇ ਇਵੇਂ ਹਲਦਾ ਫਾਲਾ ਹੁੰਦਾ ਪਿੱਛੇ, ਤੇ ਉਹਦੀ ਬੇਲ ਜਿਹੜੀ ਆ ਉਹ ਅੱਗੇ ਪੰਜਾਲੀ ਦੇ ਵਿੱਚ ਫਸਾ ਕੇ ਤੇ ਉਹਨੂੰ ਬੰਨ੍ਹ ਦਿੱਤਾ ਜਾਂਦਾ ਰੱਸਿਆਂ ਦੇ ਨਾਲ। ਲਓ ਜੀ, ਇਹ ਸੁਹਾਗਾ ਹੈ, ਛੋਟਾ ਸੁਹਾਗਾ ਜਿਹੜਾ ਹੈਗਾ ਉਹ ਬਲਦਾਂ ਦੇ ਪਿੱਛੇ ਪਾ ਕੇ ਕਿਸਾਨ ਜਿਹੜੇ ਆ ਉਹ ਸੁਹਾਗਾ ਫਿਰਦੇ ਹੁੰਦੇ ਸੀ। ਇਹ ਪੰਜਾਲੀ ਬਲਦਾਂ ਨੂੰ ਪਾਈ ਹੋਈ ਆ, ਮੈਂ ਅਗਲੇ ਸਿਰੇ ਤੋਂ ਵੀ ਦਿਖਾਵਾਂਗਾ। ਤੇ ਇਹ ਹੁਣ ਰੱਸੇ ਪਾ ਕੇ ਦੋ ਕੰਨੀਆਂ ਤੇ ਸੁਹਾਗੇ ਦੇ, ਆਹ ਦੇਖੋ ਇੰਝ ਰੱਸੇ ਪਾ ਕੇ ਇਹਨੂੰ ਬੰਨ੍ਹ ਦਿੱਤਾ ਜਾਂਦਾ ਸੀਗਾ। ਇਹ ਵਲ ਜਾਨੀ ਬਰਾਬਰ ਕਰਨ ਵਾਸਤੇ ਵਲ ਦਿੰਦੇ ਸੀ ਵੀ ਦੋਵੇਂ ਰੱਸੇ ਜਿਹੜੇ ਉਹ ਪ੍ਰੋਪਰ ਬਰਾਬਰ ਹੋ ਜਾਣ, ਤਾਂ ਕਿ ਵੱਧ ਘਾਟ ਜਿਹੜੀ ਹੈ ਨਾ ਉਹ ਨਾ ਹੋਵੇ। ਤਾਂ ਇਹ ਰੱਸੇ ਬਰਾਬਰ ਕਰਕੇ ਤੇ ਇਹ ਹੁਣ ਫੇਰ ਦੇਗਾ ਸੁਹਾਗਾ ਜਿਹੜੇ ਥਾਂ ਦੇ ਵਿੱਚ ਇਹਨੇ ਕਣਕ ਕੇਰੀ ਸੀ। ਤੇ ਆ ਜਾਓ ਤੁਸੀਂ ਅੱਗੇ ਦੇਖੋ। ਅੱਗੇ ਇਸ ਕਿਸਾਨ ਨਾਲ ਗੱਲ ਵੀ ਕਰਾਵਾਂਗੇ ਤੇ ਪੁੱਛਾਂਗੇ ਇਹਨੂੰ ਕਿ ਇੱਕ ਦਿਨ ਵਿੱਚ ਇਹਦੇ ਬਲਦ ਕਿੰਨੀ ਥਾਂ ਵਾਹ ਦਿੰਦੇ ਨੇ ਤੇ ਬਲਦਾਂ ਨੂੰ ਖਵਾਉਂਦਾ ਕੀ ਆ। ਉਹ ਸਾਰੀਆਂ ਗੱਲਾਂ ਅਖੀਰ ਤੇ ਹੋਣਗੀਆਂ। ਨਾਲ ਨਾਲ ਜੁੜੇ ਰਿਹਾ ਕਰੋ ਤੇ ਸ਼ੇਅਰ ਕਰਦੇ ਰਿਹਾ ਕਰੋ ਮਿੱਤਰੋ। ਕਿੰਨੀਆਂ ਸੋਹਣੀਆਂ ਚੀਜ਼ਾਂ ਉਸ ਪੁਰਾਤਨ ਪੰਜਾਬ ਦੀਆਂ, ਉਹਨਾਂ ਬਜ਼ੁਰਗਾਂ ਦੀਆਂ ਗੱਲਾਂ ਤੁਹਾਡੇ ਨਾਲ ਮੈਂ ਕਰਵਾਉਣਾ ਵਾ। ਅਖਾਰ ਹੋ ਗਈ ਕਰਮਾਂ ਵਾਲਿਆ। ਕਿਸਾਨ ਹੁਣ ਜਿਹੜੀ ਕਣਕ ਬੀਜੀ ਸੀ ਉਹਦੇ ਉੱਤੇ ਸੁਹਾਗਾ ਮਾਰ ਰਿਹਾ, ਤੇ ਉਹਦੇ ਨਾਲ ਜਿਹੜੀ ਆ ਬਲਦਾਂ ਦੀ ਤੈਨੂੰ ਅੱਲਾ ਦਾ ਬੋਲੀ ਆ ਜਿਹਦੇ ਨਾਲ ਇਹਨਾਂ ਨੂੰ ਅੱਗੇ ਪਿੱਛੇ ਕਰਦੇ ਆ, ਉਹ ਨਾਲ ਨਾਲ ਉਹ ਬੋਲੀ ਵੀ ਬੋਲਦੇ ਆ। ਤਹਾਂ ਬੰਨੇ ਤੈਨੂੰ ਅੱਲਾ ਦਾ ਆਸਰਾ। ਤਹਾਂ ਦੇਖੋ ਕਿਵੇਂ ਕਿਸਾਨ ਦੀ ਬੋਲੀ ਜਿਹੜੀ ਆ ਉਹ ਪਸ਼ੂ ਸਮਝ ਜਾਂਦੇ ਆ। ਹਟ ਰੇ ਹਟ ਪੁੱਤ ਹਟ। ਜਿਵੇਂ ਕਹਿੰਦੇ ਨਾ, ਅੱਜ ਰੋ ਰਿਹਾ ਪੰਜਾਬ ਤਾਹਾਂ ਮਾਰ ਬੇਲੀਆ, ਮੁੱਕ ਗਈ ਤਰਿੰਜਣਾ ਚੋਂ ਚਰਖੇ ਦੀ ਘੂਕ, ਉਵੇਂ ਮੁੱਕੀ ਜਾਂਦਾ ਦਿਲਾਂ ਚੋਂ ਪਿਆਰ ਬੇਲੀਆ। ਸਾਈਡ ਤੇ ਹੋ ਜਾ, ਸਾਈਡ ਤੇ। ਪਸ਼ੂਆਂ ਦੇ ਨਾਲ ਜਿਹੜੀ ਵਾਹੀ ਆ ਕਿੰਨੀ ਔਖੀ ਹੁੰਦੀ ਸੀ। ਕਿਸ ਤਰੀਕੇ ਦੇ ਨਾਲ ਕਿਸਾਨ ਸਵੇਰੇ ਉੱਠ ਕੇ ਜਾ ਕੇ ਬਲਦਾਂ ਨਾਲ ਆਪਣੇ ਰੱਖ ਤੈਨੂੰ ਖੈਰ ਹੋ ਗਈ ਸੋਹਣੇ ਲਾਲ ਨੂੰ ਸੀ। ਉਸ ਤੋਂ ਬਾਅਦ ਪਾਣੀ ਦੇ ਕੋਈ ਪ੍ਰਬੰਧ ਨਹੀਂ ਸੀ ਹੁੰਦੇ, ਜਾਂ ਬਰਸਾਤਾਂ ਤੇ ਆਸਰਾ ਹੁੰਦਾ ਸੀ ਤੇ ਜਾਂ ਖੂਹਾਂ ਦਾ ਆਸਰਾ ਕਿਸਾਨੀ ਨੂੰ ਹੁੰਦਾ ਸੀਗਾ। ਅੱਜ ਕੱਲ੍ਹ ਮੋਟਰਾਂ ਵੀ ਆ ਗਈਆਂ, ਟਰੈਕਟਰ ਵੀ ਆ ਗਏ, ਕਿਸਾਨੀ ਸੌਖੀ ਹੋ ਗਈ ਆ। ਇਹ ਪੁਰਾਣੀ ਕਿਸਾਨੀ ਦਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੁਰਾਣੇ ਕਿਸਾਨ ਜਿਹੜੇ ਆ ਉਹ ਕਿੰਨੀ ਮਿਹਨਤ ਕਰਦੇ ਹੁੰਦੇ ਸੀਗੇ, ਤੇ ਕਿੰਨੀ ਮਿਹਨਤ ਕਰਨ ਤੋਂ ਬਾਅਦ ਰੋਟੀ ਉਹਨਾਂ ਦੇ ਬੱਚਿਆਂ ਨੂੰ ਨਸੀਬ ਹੁੰਦੀ ਸੀ। ਆ ਰੱਖ ਲਾ ਤੈਨੂੰ ਅੱਲਾ ਦਾ ਆਸਰਾ। ਤਹਾਂ ਤੱਤਾ ਬੰਨੇ। ਸੋ ਇਹ ਆ ਉਹ ਪੁਰਾਣੀ ਖੇਤੀ ਕਰਨ ਦੇ ਤਰੀਕੇ ਜਿਹੜੇ ਤੁਹਾਨੂੰ ਅਸੀਂ ਦਿਖਾਏ ਆ। ਮੈਨੂੰ ਲੱਗਦਾ ਕਿ ਸਾਡਾ ਤੁਹਾਨੂੰ ਬਹੁਤ ਚੰਗਾ ਲੱਗਾ ਹੋਊਗਾ, ਤੇ ਤੁਸੀਂ ਇਸ ਨੂੰ ਪੂਰਾ ਇੰਜੋਏ ਕੀਤਾ ਹੋਊਗਾ, ਤੇ ਬੱਚਿਆਂ ਨੂੰ ਵੀ ਪਤਾ ਲੱਗਾ ਹੋਊਗਾ ਕਿ ਕਿਸਾਨ ਜਿਹੜੇ ਆ ਉਹ ਕਿਸ ਤਰੀਕੇ ਦੇ ਨਾਲ ਪੁਰਾਣੇ ਸਮਿਆਂ ਦੇ ਵਿੱਚ ਖੇਤੀ ਕਰਦੇ ਸੀ, ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ, ਤੇ ਕਿਵੇਂ ਉਹ ਕਣਕਾਂ ਬੀਜਦੇ ਸੀਗੇ। ਤੈਨੂੰ ਕਰਮਾਂ ਵਾਲਿਆ ਖੈਰ ਹੋ ਗਈ ਉਰੇ। ਕੱਲੀ ਕਣਕ ਹੀ ਨਹੀਂ, ਜਦੋਂ ਕਿਤੇ ਝੋਨੇ ਦੀ ਫਸਲ ਜਦੋਂ ਬੀਜੀ ਜਾਂਦੀ ਸੀ ਉਦੋਂ ਜਿਹੜਾ ਰਫੱਡ ਮਾਰੀਦਾ ਸੀ, ਕੱਦੂ ਕਰੀਦਾ ਸੀ, ਉਹ ਵੀ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਹੀ ਕਿਸਾਨ ਸੁਹਾਗਾ ਉਹਦੇ ਚ ਮਾਰਦੇ ਸੀ, ਹਲ ਮਾਰਦੇ ਸੀਗੇ।
ਤੇ ਅੱਜ ਕਣਕ ਦੀ ਬਿਜਾਈ ਆ, ਸੋ ਤੁਸੀਂ ਦੇਖਿਆ ਖੈਰ ਹੋ ਜਾ ਕਿਸਾਨ ਕਰਮਾ ਵਾਲਿਆ ਤਾਂ ਉਹਨੇ ਆਪਣਾ ਸੁਹਾਗਾ ਜਿਹੜਾ ਉਹ ਫਾਈਨਲ ਕਰ ਲਿਆ। ਆ ਜਾ ਉਰੇ। ਕਿੰਨੇ ਸਬਰ ਦੇ ਨਾਲ ਦੇਖੋ ਤੁਸੀਂ ਪਸ਼ੂ ਜਿਹੜੇ ਆ ਉਹਨਾਂ ਨੂੰ ਪਤਾ ਹੈ ਕਿ ਸਾਰਾ ਕੰਮ ਮੁਕਾ ਕੇ ਹੀ ਸਾਨੂੰ ਜਿਹੜਾ ਹੈਗਾ ਵੇਲ ਮਿਲਣੀ ਆ, ਛੁੱਟੀ ਮਿਲਣੀ ਆ। ਤਾਂ ਇਹ ਕਿਸਾਨ ਜਿਹੜੇ ਆ ਇੱਕ ਵੱਖਰੀ ਕਿਸਮ ਦੀ ਖੁਰਾਕ ਵੀ ਇਹਨਾਂ ਨੂੰ ਦਿੰਦੇ ਆ। ਜਿਵੇਂ ਜਿਵੇਂ ਮੌਸਮ ਬਦਲਦਾ ਉਵੇਂ ਉਵੇਂ ਇਹਨਾਂ ਬਲਦਾਂ ਨੂੰ ਤੇਲ ਜਾਂ ਹੋਰ ਵੱਖਰੀਆਂ ਵੱਖਰੀਆਂ ਕੌੜੀਆਂ ਕਸੈਲੀਆਂ ਚੀਜ਼ਾਂ ਵੀ ਦਿੰਦੇ ਆ ਤਾਂ ਕਿ ਇਹਨਾਂ 'ਚ ਤਾਕਤ ਬਣੀ ਰਵੇ। ਹੁਣ ਕਰਦੇ ਕਿਸਾਨ ਨਾਲ ਗੱਲ ਤੇ ਆ ਜਾਓ, ਸੁਣੋ ਤੁਸੀਂ ਕਿਸਾਨ ਕੀ ਕਹਿੰਦਾ ਹੈ, ਕਿੰਨੀ ਇਹਨਾਂ ਤੋਂ ਆਮਦਨ ਆ ਤੇ ਕਿੰਨੀ ਪੈਲੀ ਵਾਹੁੰਦਾ। ਆ ਜਾਓ ਸੁਣੋ। 45। ਅੱਛਾ, ਤੇ ਇਹਦੇ ਸਾਈਡਾਂ ਤੇ ਕਿੱਲੀਆਂ ਹੀ ਠੋਕੀਆਂ ਉਹਨਾਂ ਨੂੰ ਅਰਲੀਆਂ। ਅਰਲੀ ਕਹਿੰਦੇ ਜੀ? ਹਾਂਜੀ। ਅੱਛਾ ਅੱਛਾ, ਚਲੋ ਲਾ ਬਸ ਖੋਲ ਲਓ ਤੁਸੀਂ। ਅੱਲਾ ਵਾਰਸ। ਤੇ ਸਾਰੇ ਦਿਨ ਚ ਕਿਸਾਨ ਜੇ ਹਲ ਵਾਵੇ ਹਾਂਜੀ। ਤੇ ਕਿੰਨੀ ਪੈਲੀ ਵਾਹ ਲੈਂਦਾ? ਆ ਡਰਿਲ ਦਾ ਕਿ ਜਾਂ ਨਹੀਂ, ਇਕੱਲਾ ਹਲ? ਹਲ ਕਿਲਾ ਬਾਲ ਲੈਂਦਾ ਬੰਦਾ। 1 ਕਿੱਲਾ ਵਗ ਜਾਂਦਾ? ਹਾਂਜੀ, ਕਿਲਾ ਬਾਹ ਕੇ ਸੁਹਾਗ ਲੈਂਦਾ। ਤੇ ਪਸ਼ੂ ਥੱਕਦੇ ਨਹੀਂ ਜੀ? ਥੱਕਦਾ ਇਹਨਾਂ ਨੂੰ ਗੁਜਾਬ ਵੀ ਫਿਰ ਪੂਰੀ ਦੇਣੀ ਪੈਂਦੀ ਹੈ ਨਾ। ਅੱਛਾ ਜੀ। ਹਾਂਜੀ। ਤੇ ਖੁਰਾਕ ਦੂਜੇ ਪਸ਼ੂਆਂ ਨੂੰ ਵੱਖਰੀ ਦਿੰਦੇ ਹੋ? ਹਾਂਜੀ, ਇਹਨਾਂ ਨੂੰ ਇਹ ਆਪਣਾ ਘੇ ਦੇਈਦਾ, ਵਿੱਚ ਹਾਲੋਂ ਪਾ ਕੇ ਤੇ ਕਾੜ ਕੇ ਗੁੜ ਪਾ ਕੇ ਦੇਈਦਾ। ਅੱਛਾ, ਹਾਂਜੀ। ਇਹ ਦੂਜੇ ਪਸ਼ੂਆਂ ਨੂੰ ਵੱਖਰਾ ਦਿੰਦੇ ਹੋ ਰਸਮ? ਹਾਂ, ਜੋ ਉਹਨਾਂ ਨੂੰ ਦੂਸਰਾ ਉਹਦੀ ਮੰਮਣੀ ਹੁੰਦੀ ਆ ਜਾਂ ਆਪਣਾ ਖਾਲ ਬੰਡਾ ਜੇ ਉਹ। ਤੇ ਤੁਸੀਂ ਇਹਨਾਂ ਨਾਲ ਕਿੰਨੀ ਥਾਂ ਵਾਹੁੰਦੇ ਹੋ ਹਰ ਸਾਲ? ਹਰ ਸਾਲ ਤਾਂ ਮਾਸ਼ਾਅੱਲਾ ਇਹਨਾਂ ਦਾ ਅਸੀਂ ਤਾਂ ਕਿੱਲਿਆਂ ਦੇ ਕਿੱਲੇ ਘੇਰ ਲਈ ਦੇ ਕਣਕ ਦੇ। ਅੱਛਾ ਜੀ। ਅੱਜ ਵੀ 6-7 ਕਨਾਲਾਂ ਥਾਂ ਘੇਰਿਆ, ਉਹਦਾ ਕਿੱਲਾ ਵੀ ਘੇਰ ਲਈਦਾ, 2 ਕਿੱਲੇ ਵੀ ਕੱਢ ਲਈਦੇ ਇੱਕ ਜਗ੍ਹਾ ਹੋਵੇ ਤਾਂ। ਅੱਛਾ, ਕਿਰਾਏ ਤੇ ਕਰਦੇ ਹੋ ਕਿ ਆਪਦੀ ਵਾਹੁੰਦੇ ਹੋ? ਆਪਣੀ ਵੀ ਵਾਹੁੰਦੇ ਆ ਤੇ ਕਿਰਾਏ ਤੇ ਵੀ ਕਰਦੇ ਆ। ਕਿਰਾਇਆ ਕੀ ਰੇਟ ਲੈਂਦੇ ਹੋ ਕਿੱਲਾ ਜੇ ਵਾਹੁੰਦੇ ਹੋ ਤਾਂ ਬੀਜਦੇ ਹੋ ਤਾਂ? ਕਿੱਲੇ ਦੀ 1000 ਰੁਪਇਆ, ਆਪਣਾ ਵਿਗੇ ਦੀ 1000 ਰੁਪਇਆ ਚੱਲਦੀ ਹੈ, ਟਰੈਕਟਰ ਵਾਲੀ ਵਾਈ ਆ। ਵਾਹੀ? ਹਾਂਜੀ। ਤੇ ਬਿਜਾਈ? ਬਿਜਾਈ ਜਿਹੜੀ ਇਹਦੀ ਹੈਗੀ ਆ ਆਪਣਾ 3000 ਰੁਪਇਆ। 3000? 3000 ਕਿੱਲੇ ਦਾ। ਅੱਛਾ ਅੱਛਾ, ਬਮਾਏ ਸੁਹਾਗਾ ਵਿੱਚ ਹੀ। ਅੱਛਾ, ਨਾਲ ਕਿਰਾਇਆ ਵੀ ਕਰ ਲੈਂਦੇ ਹੋ? ਨਾਲ ਕਿਰਾਏ ਦਾ। ਆ ਵੀ ਕਿਰਾਏ ਦਾ ਕੀਤਾ। ਅੱਛਾ, ਇਹ ਵੀ ਕਿਰਾਏ ਦਾ ਸੀ? ਇਹ ਵੀ ਕਿਰਾਏ ਦਾ ਕੀਤਾ। ਠੀਕ ਹੈ ਜੀ, ਥੈਂਕ ਯੂ। ਆਪਣੀ ਜਾਤੀ ਜ਼ਮੀਨ ਕੋਈ ਨਹੀਂ ਹੈਗੀ। ਅੱਛਾ ਅੱਛਾ, ਮਿਹਨਤ ਆਪਣੀ ਕਰਦੇ ਪਏ। ਮਿਹਨਤ ਕਰਦੇ ਹੋ ਤੁਸੀਂ? ਮਿਹਨਤ ਕਰਦੇ। ਚਲੋ ਵਧੀਆ। ਟਰੈਕਟਰ ਆ ਗਏ ਤੇ ਟਰੈਕਟਰਾਂ ਨਾਲ ਤੁਹਾਨੂੰ ਫਰਕ ਨਹੀਂ ਪਿਆ? ਫਿਰ ਟਰੈਕਟਰ ਆਪਦਾ ਕੰਮ ਕਰਨ ਲੱਗ ਗਏ ਤੇ ਇਹਨਾਂ ਨੂੰ ਕੰਮ ਘਟ ਨਹੀਂ ਗਿਆ ਇਹਨਾਂ ਦਾ? ਇਹਨਾਂ ਦਾ ਕੰਮ ਬਹੁਤ ਆ ਜੇ ਕਰਨਾ ਹੋਵੇ ਤਾਂ। ਇਹ ਮੁੱਕਦਾ ਹੀ ਨਹੀਂ। ਲੋਕੀ ਇੱਥੇ ਜਰਾ ਪੈਸੇ ਤੋਂ ਥੋੜੇ ਜਿਹੇ ਨਾ ਫਿਰ ਗੇੜੇ ਉਨੇ ਲਵਾਉਂਦੇ ਜਿੰਨੇ ਮਾਂ ਜਿਹੜੇ ਡਰੇਲ ਦੇ ਹੁੰਦੇ ਆ। ਅੱਛਾ ਜੀ। ਉਹ ਇਸ ਕਰਕੇ ਥੋੜਾ ਜਿਹਾ ਕੰਮ ਘਟਾਇਆ ਹੈ। ਜਿਹੜਾ ਪੈਸੇ ਦੇਵੇ ਨਗਦ ਉਹਦਾ ਕਰ ਦਈਦਾ। ਕਦੀ ਕਿਸਾਨ ਨੂੰ ਤੁਸੀਂ ਆਪਦੇ ਜਾਨਵਰਾਂ ਦੇ ਨਾਲ ਗੱਲਾਂ ਕਰਦੇ ਸੁਣਿਆ? ਜੇ ਨਹੀਂ ਸੁਣਿਆ ਤਾਂ ਅੱਜ ਸੁਣ ਲਓ। ਦੇਖੋ ਕਿਸਾਨ ਕਿਵੇਂ ਆਪਣੇ ਬਲਦਾਂ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦਾ। ਤੱਤਾ ਤੱਤਾ, ਪੈਰ ਪੈਰ, ਉੱਪਰ ਉੱਪਰ, ਹੇਠਾਂ ਹੇਠਾਂ, ਇਹ ਕਿਵੇਂ ਗੱਲਾਂ ਕਰਦਾ ਤੇ ਕਿਵੇਂ ਸਮਝਦੇ ਨੇ। ਦੇਖੋ ਸਾਰੀ ਸਟੋਰੀ। ਲੈਲਪੁਰ ਦਾ ਨਾਂ ਜੱਗੇ ਜੱਟ ਨਾਲ ਜੁੜਿਆ। ਜੱਗੇ ਮਾਰਿਆ ਲੈਲਪੁਰ ਡਾਕਾ। ਅੱਜ ਤੁਹਾਨੂੰ ਫਿਰ ਲੈਲਪੁਰ ਲੈ ਕੇ ਆਏ ਆ। ਲਹਿੰਦੇ ਪੰਜਾਬ ਦੇ ਲੈਲਪੁਰ ਦਾ ਇਹ ਪਿੰਡ ਆ ਚੀਚਾ। ਚੀਚਾ 254। ਚੀਚਾ ਪਿੰਡ ਫੈਸਲਾਬਾਦੋਂ ਤੁਰੀਏ ਤਾਂ ਉਕਾੜੇ ਤੇ ਸਮੁੰਦਰੀ ਨੂੰ ਜਿਹੜੀ ਸੜਕ ਜਾਂਦੀ ਆ ਉਹਦੇ ਬਿਲਕੁਲ ਉੱਪਰ ਆ। ਤਾਂ ਇਸ ਪਿੰਡ ਦੇ ਵਿੱਚ ਆਪਾਂ ਇਸ ਕਿਸਾਨ ਦੇ ਨਾਲ ਕਰਾਂਗੇ ਗੱਲਾਂ ਬਾਤਾਂ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਕਿਵੇਂ ਹੁੰਦੀ ਸੀ ਪੁਰਾਣੀ ਖੇਤੀ। ਨਾਲੇ ਕਣਕ ਬੀਜਾਂਗੇ ਤੇ ਫਿਰ ਮਾਰਾਂਗੇ ਸੁਹਾਗਾ। ਆਜੋ ਮੇਰੇ ਨਾਲ। ਸੁਣ ਕੁੱਕੜ ਦੀ ਬਾਂਗ ਨੂੰ ਜਾਗ ਪਏ ਕਿਸਾਨ, ਹੱਥੀਂ ਦੰਦਲ ਦਾਤੀਆਂ ਖੇਤਾਂ ਦੇ ਵੱਲ ਜਾਣ। ਚਿੜੀ ਚੂਕਦੀ ਟਹਿਣੀਏ ਨੈਣਾ ਵਿੱਚ ਖੁਮਾਰ, ਸਾਂ ਸਾਂ ਕਰਦੀ ਸਿਰਾਂ ਤੋਂ ਉੱਡ ਜਾਂਦੀ ਕੋਈ ਡਾਰ। ਅੱਜ ਦੇ ਤਕਨੀਕੀ ਯੁੱਗ ਦੇ ਵਿੱਚ ਕਿਸਾਨ ਟਰੈਕਟਰ ਲੈ ਕੇ ਸੈਂਕੜੇ ਏਕੜ ਪੈਲੀ ਵਾਹ ਕੇ ਸ਼ਾਮ ਨੂੰ ਘਰੇ ਆ ਜਾਂਦਾ ਹੈ। ਪਰ ਉਦੋਂ ਇੱਕ ਹੀ ਹਲ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਸਾਂ ਅੱਧਾ ਕਿੱਲਾ ਜ਼ਮੀਨ ਵਾਹੀ ਜਾਂਦੀ ਸੀ। ਆਜੋ ਦੇਖੋ ਤੁਸੀਂ ਕਿੰਨੇ ਪਿਆਰ ਦੇ ਨਾਲ ਕਿਸਾਨ ਬਲਦਾਂ ਨਾਲ ਗੱਲਾਂ ਕਰਦਾ ਹੈ। ਕਣਕ ਬੀਜਣ ਲਈ ਜ਼ਮੀਨ ਪਹਿਲਾਂ ਤਿਆਰ ਕੀਤੀ ਹੋਈ ਆ। ਤਾਂ ਡਰਿੱਲ ਦੇ ਨਾਲ 4 ਪੋਰੀਆਂ ਨੇ, 4 ਓਰਾਂ ਨੇ ਡਰਿੱਲ ਦੀਆਂ, ਉਹਦੇ ਨਾਲ ਕਣਕ ਬੀਜਦਾ ਪਿਆ ਵਾ। ਦੇਖੋ ਸਾਡੇ ਇਹ ਚੀਜ਼ਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ ਕਿਤੇ ਵੀ ਸਾਨੂੰ ਇਹ ਦੇਖਣ ਲਈ ਨਹੀਂ ਮਿਲਦਾ ਕਿ ਬਲਦਾਂ ਨਾਲ ਖੇਤੀ ਅੱਜ ਵੀ ਹੁੰਦੀ ਹੋਵੇ। ਤਾਂ ਡਰਿੱਲ ਤੋਂ ਬਾਅਦ ਕਣਕ ਕੇਰਨ ਤੋਂ ਬਾਅਦ ਸੁਹਾਗਾ ਫੇਰਿਆ ਜਾਊਗਾ। ਬਲਦਾਂ ਦੀ ਵਾਹੀ ਜਿਹੜੀ ਆ ਉਹ ਕਿੰਨੀ ਔਖੀ ਹੁੰਦੀ ਆ
ਜਿੱਥੇ ਪਸ਼ੂ ਔਖੇ ਹੁੰਦੇ ਉੱਥੇ ਨਾਲ ਕਿਸਾਨ ਨੂੰ ਵੀ ਜਿਹੜਾ ਹੈਗਾ ਪੂਰੀ ਮੁਸ਼ੱਕਤ ਕਰਨੀ ਪੈਂਦੀ ਆ। ਇਹ ਡਰਿੱਲ ਦੇ ਨਾਲ ਕਣਕ ਦੀ ਬਿਜਾਈ ਹੋ ਰਹੀ ਆ ਤੇ ਇਹ ਪਹਿਲਾਂ ਇਸੇ ਤਰੀਕੇ ਦੇ ਨਾਲ ਬਲਦਾਂ ਦੇ ਨਾਲ ਝੋਟਿਆਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ ਤੇ ਜਿਹੜੇ ਕਿਸਾਨ ਆ ਉਹ ਸਵੇਰੇ ਤੜਕੇ ਉੱਠ ਕੇ ਕੁੱਕੜ ਦੀ ਬਾਂਗ ਦੇ ਨਾਲ ਕਿਸਾਨ ਉੱਠਦਾ ਸੀਗਾ ਤੇ ਆਪਣੇ ਖੇਤਾਂ 'ਚ ਜਾ ਕੇ ਵਾਹੀ ਕਰਦਾ ਸੀਗਾ। ਸੋ ਇਹ ਵੇਖੋ ਤੁਸੀਂ ਅੱਜ ਵੀ ਬੜੇ ਸਮਿਆਂ ਬਾਅਦ ਅੱਜ ਡਰਿੱਲ ਵੇਖਣ ਨੂੰ ਮਿਲੀ ਆ ਕਿ ਡਰਿੱਲ ਦੇ ਨਾਲ ਉਹ ਵੀ ਪਸ਼ੂਆਂ ਦੇ ਨਾਲ ਜਿਹੜੀ ਹੈਗੀ ਆ ਖੇਤੀ ਉਹ ਕਿਸਾਨ ਕਰ ਰਹੇ ਆ। ਕਿਸਾਨ ਆਪਣੇ ਪਸ਼ੂਆਂ ਦੇ ਨਾਲ ਜਿਹੜੀਆਂ ਗੱਲਾਂ ਕਰ ਰਿਹਾ, ਜਿਹੜਾ ਉਹਨਾਂ ਨੂੰ ਇਸ਼ਾਰੇ ਕਰ ਰਿਹਾ, ਇਹ ਰਮਜ਼ਾਂ ਜਿਹੜੀਆਂ ਕਿਸਾਨ ਦੀਆਂ ਸਿਰਫ ਉਹਦੇ ਪਸ਼ੂ ਸਮਝ ਸਕਦੇ ਆ। ਜਿਵੇਂ ਤੱਤਾ ਤੱਤਾ, ਪੈਰ ਪੈਰ, ਹੇਠਾਂ ਹੇਠਾਂ ਕਹੀ ਜਾਂਦਾ, ਕਦੀ ਕਹਿੰਦਾ ਉੱਪਰ ਚੱਲ, ਵੱਟ ਵਾਲੇ ਪਾਸੇ ਨਹੀਂ ਜਾਣਾ, ਵੱਟ ਤੋਂ ਥੱਲੇ ਕਿਵੇਂ ਰਹਿਣਾ, ਸਿੱਧਾ ਤੁਰਨਾ, ਠੀਕ ਹੈ ਜੀ। ਉੱਪਰਲੇ ਦੇ ਇਸ਼ਾਰੇ ਵੱਖਰੇ ਆ, ਹੇਠਲੇ ਬਲਦ ਯਾਨੀ ਖੱਬੇ ਪਾਸੇ ਵਾਲੇ ਦੇ ਵੱਖਰੇ ਆ, ਸੱਜੇ ਪਾਸੇ ਵਾਲੇ ਦੇ ਇਸ਼ਾਰੇ ਵੱਖਰੇ ਆ। ਜਦੋਂ ਉਹਨੂੰ ਇਸ਼ਾਰਾ ਕਰਦਾ ਤਾਂ ਉਹ ਬਲਦ ਆਪਦੇ ਵਾਲੇ ਪਾਸੇ ਖਿੱਚਦਾ, ਜਦੋਂ ਹੇਠਲੇ ਨੂੰ ਇਸ਼ਾਰਾ ਕਰਦਾ ਤਾਂ ਹੇਠਲਾ ਬਲਦ ਆਪਦੇ ਵਾਲੇ ਪਾਸੇ ਖਿੱਚਦਾ ਤੇ ਪਰਲਾ ਘੁੰਮ ਕੇ ਗੇੜਾ ਲੈ ਆਉਂਦਾ। ਪਰਲੇ ਬਲਦ ਨੂੰ ਉੱਪਰ ਵਾਲਾ, ਉੱਤੇ ਵਾਲਾ ਬਲਦ ਕਹਿੰਦੇ। ਜਿਹੜਾ ਤਗੜਾ ਬਲਦ ਹੁੰਦਾ ਜਾਂ ਸਿਆਣਾ ਬਲਦ ਹੁੰਦਾ ਉਹਨੂੰ ਉੱਤੇ ਵਾਲੇ ਪਾਸੇ ਲਾਉਂਦੇ ਆ, ਕਿਉਂਕਿ ਗੇੜਾ ਖੱਬੇ ਪਾਸੇ ਨੂੰ ਮੁੜਨਾ ਹੁੰਦਾ। ਇਸ ਕਰਕੇ ਸੱਜੇ ਪਾਸੇ ਜਿਹੜਾ ਬਲਦ ਲੱਗਦਾ ਉਹ ਤਗੜਾ ਬਲਦ ਜਿਹੜਾ ਹੁੰਦਾ ਜ਼ੋਰ 'ਚ ਉਹਨੂੰ ਲਾਉਂਦੇ ਆ। ਉਹਦਾ ਜ਼ੋਰ ਜ਼ਿਆਦਾ ਲੱਗਦਾ, ਜਦੋਂ ਉੱਤੋਂ ਦੀ ਘੁੰਮ ਕੇ ਆਉਂਦਾ ਉਹਨੂੰ ਘੇਰਾ ਵੀ ਜ਼ਿਆਦਾ ਪੈਂਦਾ, ਕਿਉਂਕਿ ਹੇਠਲੇ ਨੇ ਨਾਲ ਹੀ ਮੁੜ ਪੈਣਾ, ਉੱਪਰਲੇ ਨੇ ਉੱਪਰ ਦੀ ਘੁੰਮ ਕੇ ਉਹਨੂੰ ਘੇਰਾ ਵੀ ਜ਼ਿਆਦਾ ਪੈਣਾ। ਸੋ ਇਹ ਕਈ ਤਰ੍ਹਾਂ ਦੀਆਂ ਜਿਹੜੀਆਂ ਹੈਗੇ ਸੀ ਕੰਮਕਾਰ, ਜਾਂ ਕਈ ਤਰ੍ਹਾਂ ਦੇ ਇਹਨਾਂ ਨੂੰ ਪਸ਼ੂਆਂ ਨੂੰ ਬੁਲਾਉਣ ਦੇ, ਪਸ਼ੂਆਂ ਨੂੰ ਸਮਝਾਉਣ ਦੇ ਕਈ ਸ਼ਬਦ ਸੀ ਉਹਨਾਂ ਸਮੇਂ, ਜੋ ਸਾਰੇ ਹੁਣ ਗਵਾ ਚੁੱਕੇ ਆ। ਇਹ ਵੀਡੀਓ ਜਿਹੜੀ ਆ ਇਹ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਅਤੇ ਉਹਦੇ ਨਾਲ ਨਾਲ ਬਜ਼ੁਰਗਾਂ ਨੂੰ ਵੀ ਦਿਖਾਇਓ। ਆਪਦਾ ਪੁਰਾਣਾ ਪੰਜਾਬ ਦੇਖ ਕੇ ਉਹ ਖੁਸ਼ ਹੋਣਗੇ ਤੇ ਅੱਗੇ ਵੀ ਨਾਲ ਤੁਸੀਂ ਦੇਖੀ ਜਾਓ। ਅਖੀਰ ਤੇ ਆਪਾਂ ਇਸ ਵੀਰ ਨਾਲ ਗੱਲ ਵੀ ਕਰਾਂਗੇ ਕਿ ਇਹ ਦਿਹਾੜੀ 'ਚ ਕਿੰਨੀ ਪੈਲੀ ਵਾਹ ਲੈਂਦਾ, ਤਾਂ ਕੀ ਇਹ ਕਿਰਾਇਆ ਵੀ ਕਰਦਾ, ਜੇ ਕਿਰਾਇਆ ਕਰਦਾ ਤੇ ਉਹ ਕਿੰਨਾ ਆ, ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਬਸ ਤੁਸੀਂ ਮੇਰੇ ਨਾਲ ਜੁੜੇ ਰਹੋ ਅਖੀਰ ਤੱਕ। ਆ ਜਾਓ। ਜਿਵੇਂ ਹੁਣ ਦੇ ਤਕਨੀਕੀ ਯੁੱਗ ਦੇ ਵਿੱਚ ਡਰਿੱਲ ਨੂੰ ਉੱਚਾ ਨੀਵਾਂ ਕੀਤਾ ਜਾਂਦਾ ਹੈ, ਉਵੇਂ ਇਹ ਜਿਹੜੀਆਂ ਡਰਿੱਲਾਂ ਹੈ ਇਹਨਾਂ ਨੂੰ ਵੀ ਉੱਚਾ ਨੀਵਾਂ ਕਰਨ ਦੀ ਤਕਨੀਕ ਸੀ। ਕਿੰਨਾ ਕੁ ਫਾਲਾ ਤੁਸੀਂ ਥੱਲੇ, ਕਿੰਨੀ ਡੂੰਘੀ ਕਣਕ ਕੇਰਨੀ ਆ, ਕਿੰਨੀ ਉੱਚੀ ਰੱਖਣੀ ਆ, ਜ਼ਮੀਨ ਜ਼ਿਆਦਾ ਗਿੱਲੀ ਹੈ ਤਾਂ ਉੱਚੀ ਰੱਖਣੀ ਆ, ਜੇ ਵੱਤਰ ਘੱਟ ਆ ਤਾਂ ਡੂੰਘਾ ਫਾਲਾ ਜਾਣਾ ਚਾਹੀਦਾ। ਇਹਦੀ ਸੈਟਿੰਗ ਜਿਹੜੀ ਆ ਉਹ ਵੀ ਦਿੱਤੀ ਹੋਈ ਸੀ। ਲਓ ਜੀ, ਕਿਸਾਨ ਨੇ ਡਰਿੱਲ ਲਈ ਜੇ ਖੋਲ ਤੇ ਡਰਿੱਲ ਬੰਦ ਕਰਕੇ ਹੁਣ ਇਹਨੇ ਰੇੜੇ ਤੇ ਲੱਦ ਲੈਣੀ ਆ। ਤੇ ਉਧਰੋਂ ਜਿਹੜਾ ਹੈਗਾ ਮਸਜਿਦ ਦੇ ਵਿੱਚੋਂ ਨਮਾਜ਼ ਪੜ੍ਹਨ ਦੀ ਆਵਾਜ਼ ਵੀ ਤੁਹਾਨੂੰ ਮੱਠੀ ਮੱਠੀ ਸੁਣਾਈ ਦਿੰਦੀ ਹੋਵੇਗੀ। ਕਿੰਨਾ ਸੋਹਣਾ ਦ੍ਰਿਸ਼ ਆ ਪੰਜਾਬ ਦਾ। ਕਿਤੇ ਗੁਰਦੁਆਰਿਆਂ 'ਚੋਂ ਸਾਡੇ ਪਾਠੀ ਸਾਹਿਬਾਨ ਬੋਲਦੇ ਨੇ, ਕਿਤੇ ਮੰਦਰਾਂ ਦੀ ਆਵਾਜ਼ ਆਉਂਦੀ ਆ, ਕਿਤੇ ਮਸਜਿਦਾਂ ਦੇ ਵਿੱਚੋਂ ਮੌਲਵੀ ਸਾਹਿਬ ਜਿਹੜਾ ਉਹ ਬੋਲ ਰਹੇ ਹੁੰਦੇ ਨੇ। ਤਾਂ ਇਹਨੇ ਹੁਣ ਰੇੜੇ ਤੇ ਲੱਦ ਲੈਣਾ ਤੇ ਫਿਰ ਪਾ ਲੈਣਾ ਸੁਹਾਗਾ। ਡਰਿੱਲ ਦੇ ਅਗਲੇ ਬੰਨੇ ਜਿਹੜੀ ਆ ਲੱਕੜ ਇਹਨੇ ਫੜੀ ਹੋਈ ਆ, ਇਹਨੂੰ ਬੇਲ ਕਹਿੰਦੇ ਆ। ਤੇ ਇਵੇਂ ਹਲਦਾ ਫਾਲਾ ਹੁੰਦਾ ਪਿੱਛੇ, ਤੇ ਉਹਦੀ ਬੇਲ ਜਿਹੜੀ ਆ ਉਹ ਅੱਗੇ ਪੰਜਾਲੀ ਦੇ ਵਿੱਚ ਫਸਾ ਕੇ ਤੇ ਉਹਨੂੰ ਬੰਨ੍ਹ ਦਿੱਤਾ ਜਾਂਦਾ ਰੱਸਿਆਂ ਦੇ ਨਾਲ। ਲਓ ਜੀ, ਇਹ ਸੁਹਾਗਾ ਹੈ, ਛੋਟਾ ਸੁਹਾਗਾ ਜਿਹੜਾ ਹੈਗਾ ਉਹ ਬਲਦਾਂ ਦੇ ਪਿੱਛੇ ਪਾ ਕੇ ਕਿਸਾਨ ਜਿਹੜੇ ਆ ਉਹ ਸੁਹਾਗਾ ਫੇਰਦੇ ਹੁੰਦੇ ਸੀ। ਇਹ ਪੰਜਾਲੀ ਬਲਦਾਂ ਨੂੰ ਪਾਈ ਹੋਈ ਆ, ਮੈਂ ਅਗਲੇ ਸਿਰੇ ਤੋਂ ਵੀ ਦਿਖਾਵਾਂਗਾ। ਤੇ ਇਹ ਹੁਣ ਰੱਸੇ ਪਾ ਕੇ ਦੋ ਕੰਨੀਆਂ ਤੇ ਸੁਹਾਗੇ ਤੇ, ਆਹ ਦੇਖੋ ਇੰਝ ਰੱਸੇ ਪਾ ਕੇ ਇਹਨੂੰ ਬੰਨ੍ਹ ਦਿੱਤਾ ਜਾਂਦਾ ਸੀਗਾ। ਇਹ ਵਲ ਜਾਨੀ ਬਰਾਬਰ ਕਰਨ ਵਾਸਤੇ ਵਲ ਦਿੰਦੇ ਸੀ ਵੀ ਦੋਵੇਂ ਰੱਸੇ ਜਿਹੜੇ ਉਹ ਪ੍ਰੋਪਰ ਬਰਾਬਰ ਹੋ ਜਾਣ, ਤਾਂ ਕਿ ਵੱਧ ਘਾਟ ਜਿਹੜੀ ਹੈ ਨਾ ਉਹ ਨਾ ਹੋਵੇ। ਤਾਂ ਇਹ ਰੱਸੇ ਬਰਾਬਰ ਕਰਕੇ ਤੇ ਇਹ ਹੁਣ ਫੇਰ ਦੇਗਾ ਸੁਹਾਗਾ ਜਿਹੜੇ ਥਾਂ ਦੇ ਵਿੱਚ ਇਹਨੇ ਕਣਕ ਕੇਰੀ ਸੀ। ਤੇ ਆ ਜਾਓ ਤੁਸੀਂ ਅੱਗੇ ਦੇਖੋ। ਅੱਗੇ ਇਸ ਕਿਸਾਨ ਨਾਲ ਗੱਲ ਵੀ ਕਰਾਵਾਂਗੇ ਤੇ ਪੁੱਛਾਂਗੇ ਇਹਨੂੰ ਕਿ ਇੱਕ ਦਿਨ ਵਿੱਚ ਇਹਦੇ ਬਲਦ ਕਿੰਨੀ ਥਾਂ ਵਾਹ ਦਿੰਦੇ ਨੇ ਤੇ ਬਲਦਾਂ ਨੂੰ ਖਵਾਉਂਦਾ ਕੀ ਆ। ਉਹ ਸਾਰੀਆਂ ਗੱਲਾਂ ਅਖੀਰ ਤੇ ਹੋਣਗੀਆਂ। ਨਾਲ ਨਾਲ ਜੁੜੇ ਰਿਹਾ ਕਰੋ ਤੇ ਸ਼ੇਅਰ ਕਰਦੇ ਰਿਹਾ ਕਰੋ ਮਿੱਤਰੋ। ਕਿੰਨੀਆਂ ਸੋਹਣੀਆਂ ਚੀਜ਼ਾਂ ਉਸ ਪੁਰਾਤਨ ਪੰਜਾਬ ਦੀਆਂ, ਉਹਨਾਂ ਬਜ਼ੁਰਗਾਂ ਦੀਆਂ ਗੱਲਾਂ ਤੁਹਾਡੇ ਨਾਲ ਮੈਂ ਕਰਵਾਉਣਾ ਵਾ। ਅਖਾਰ ਹੋ ਗਈ ਕਰਮਾਂ ਵਾਲਿਆ। ਕਿਸਾਨ ਹੁਣ ਜਿਹੜੀ ਕਣਕ ਬੀਜੀ ਸੀ ਉਹਦੇ ਉੱਤੇ ਸੁਹਾਗਾ ਮਾਰ ਰਿਹਾ ਤੇ ਉਹਦੇ ਨਾਲ ਜਿਹੜੀ ਹੈ ਬਲਦਾਂ ਦੀ ਤੈਨੂੰ ਅੱਲਾ ਦਾ ਬੋਲੀ ਆ ਜਿਹਦੇ ਨਾਲ ਇਹਨਾਂ ਨੂੰ ਅੱਗੇ ਪਿੱਛੇ ਕਰਦੇ ਆ, ਉਹ ਨਾਲ ਨਾਲ ਉਹ ਬੋਲੀ ਬੋਲਦੇ ਆ। ਤੈਨੂੰ ਅੱਲਾ ਦਾ ਆਸਰਾ ਤਹਾਂ। ਦੇਖੋ ਕਿਵੇਂ ਕਿਸਾਨ ਦੀ ਬੋਲੀ ਜਿਹੜੀ ਆ ਉਹ ਪਸ਼ੂ ਸਮਝ ਜਾਂਦੇ ਆ। ਜਿਵੇਂ ਕਹਿੰਦੇ ਨਾ, ਅੱਜ ਰੋ ਰਿਹਾ ਪੰਜਾਬ ਤਾਹਾਂ ਮਾਰ ਬੇਲੀਆ, ਮੁੱਕ ਗਈ ਤਰਿੰਜਣਾ ਚੋਂ ਚਰਖੇ ਦੀ ਘੂਕ, ਉਵੇਂ ਮੁੱਕੀ ਜਾਂਦਾ ਦਿਲਾਂ ਚੋਂ ਪਿਆਰ ਵੇਲੀਆ। ਸਾਈਡ ਤੇ ਹੋ ਜਾ, ਸਾਈਡ ਤੇ। ਪਸ਼ੂਆਂ ਦੇ ਨਾਲ ਜਿਹੜੀ ਵਾਹੀ ਆ ਕਿੰਨੀ ਔਖੀ ਹੁੰਦੀ ਸੀ। ਕਿਸ ਤਰੀਕੇ ਦੇ ਨਾਲ ਕਿਸਾਨ ਸਵੇਰੇ ਉੱਠ ਕੇ ਜਾ ਕੇ ਬਲਦਾਂ ਨਾਲ ਆਪਣੇ ਰੱਖ ਤੈਨੂੰ ਖੈਰ ਹੋ ਗਈ ਸੋਹਣੇ ਲਾਲ ਨੂੰ ਸੀ।
ਉਸ ਤੋਂ ਬਾਅਦ ਪਾਣੀ ਦੇ ਕੋਈ ਪ੍ਰਬੰਧ ਨਹੀਂ ਸੀ ਹੁੰਦੇ, ਜਾਂ ਬਰਸਾਤਾਂ ਤੇ ਆਸਰਾ ਹੁੰਦਾ ਸੀ ਤੇ ਜਾਂ ਖੂਹਾਂ ਦਾ ਆਸਰਾ ਕਿਸਾਨੀ ਨੂੰ ਹੁੰਦਾ ਸੀਗਾ। ਅੱਜ ਕੱਲ੍ਹ ਮੋਟਰਾਂ ਵੀ ਆ ਗਈਆਂ ਤੇ ਟਰੈਕਟਰ ਵੀ ਆ ਗਏ, ਕਿਸਾਨੀ ਸੌਖੀ ਹੋ ਗਈ ਆ। ਇਹ ਪੁਰਾਣੀ ਕਿਸਾਨੀ ਦਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੁਰਾਣੇ ਕਿਸਾਨ ਜਿਹੜੇ ਆ ਉਹ ਕਿੰਨੀ ਮਿਹਨਤ ਕਰਦੇ ਹੁੰਦੇ ਸੀਗੇ ਤੇ ਕਿੰਨੀ ਮਿਹਨਤ ਕਰਨ ਤੋਂ ਬਾਅਦ ਰੋਟੀ ਉਹਨਾਂ ਦੇ ਬੱਚਿਆਂ ਨੂੰ ਨਸੀਬ ਹੁੰਦੀ ਸੀ। ਆ ਰੱਖ ਲਾ ਤੈਨੂੰ ਅੱਲਾ ਦਾ ਆਸਰਾ ਤਹਾਂ ਤੱਤਾ ਬੰਨੇ। ਸੋ ਇਹ ਆ ਉਹ ਪੁਰਾਣੀ ਖੇਤੀ ਕਰਨ ਦੇ ਤਰੀਕੇ ਜਿਹੜੇ ਤੁਹਾਨੂੰ ਅਸੀਂ ਦਿਖਾਏ ਆ। ਮੈਨੂੰ ਲੱਗਦਾ ਕਿ ਸਾਡਾ ਤੁਹਾਨੂੰ ਬਹੁਤ ਚੰਗਾ ਲੱਗਾ ਹੋਊਗਾ ਤੇ ਤੁਸੀਂ ਇਸ ਨੂੰ ਪੂਰਾ ਇੰਜੋਏ ਕੀਤਾ ਹੋਊਗਾ ਤੇ ਬੱਚਿਆਂ ਨੂੰ ਵੀ ਪਤਾ ਲੱਗਾ ਹੋਊਗਾ ਕਿ ਕਿਸਾਨ ਜਿਹੜੇ ਆ ਉਹ ਕਿਸ ਤਰੀਕੇ ਦੇ ਨਾਲ ਪੁਰਾਣੇ ਸਮਿਆਂ ਦੇ ਵਿੱਚ ਖੇਤੀ ਕਰਦੇ ਸੀ, ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ, ਤੇ ਕਿਵੇਂ ਉਹ ਕਣਕਾਂ ਬੀਜਦੇ ਸੀਗੇ। ਆ ਤੈਨੂੰ ਕਰਮਾਂ ਵਾਲਿਆ ਖੈਰ ਹੋ ਗਈ ਉਰੇ। ਕੱਲੀ ਕਣਕ ਹੀ ਨਹੀਂ, ਜਦੋਂ ਕਿਤੇ ਝੋਨੇ ਦੀ ਫਸਲ ਜਦੋਂ ਬੀਜੀ ਜਾਂਦੀ ਸੀ ਉਦੋਂ ਜਿਹੜਾ ਰਫੱਡ ਮਾਰੀਦਾ ਸੀ, ਕੱਦੂ ਕਰੀਦਾ ਸੀ, ਉਹ ਵੀ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਹੀ ਕਿਸਾਨ ਸੁਹਾਗਾ ਉਹਦੇ ਚ ਮਾਰਦੇ ਸੀ, ਹਲ ਮਾਰਦੇ ਸੀ। ਤੇ ਅੱਜ ਕਣਕ ਦੀ ਬਿਜਾਈ ਆ, ਸੋ ਤੁਸੀਂ ਦੇਖਿਆ ਕਰਮਾਂ ਵਾਲਿਆ ਤਹਾਂ ਉਹਨੇ ਆਪਣਾ ਸੁਹਾਗਾ ਜਿਹੜਾ ਉਹ ਫਾਈਨਲ ਕਰ ਲਿਆ। ਆ ਜਾ ਉਰੇ। ਕਿੰਨੇ ਸਬਰ ਦੇ ਨਾਲ ਦੇਖੋ ਤੁਸੀਂ ਪਸ਼ੂ ਜਿਹੜੇ ਆ ਉਹਨਾਂ ਨੂੰ ਪਤਾ ਹੈ ਕਿ ਸਾਰਾ ਕੰਮ ਮੁਕਾ ਕੇ ਹੀ ਸਾਨੂੰ ਜਿਹੜਾ ਹੈਗਾ ਵੇਲ ਮਿਲਣੀ ਆ, ਛੁੱਟੀ ਮਿਲਣੀ ਆ। ਤਾਂ ਇਹ ਕਿਸਾਨ ਜਿਹੜੇ ਆ ਇੱਕ ਵੱਖਰੀ ਕਿਸਮ ਦੀ ਖੁਰਾਕ ਵੀ ਇਹਨਾਂ ਨੂੰ ਦਿੰਦੇ ਆ। ਜਿਵੇਂ ਜਿਵੇਂ ਮੌਸਮ ਬਦਲਦਾ ਉਵੇਂ ਉਵੇਂ ਇਹਨਾਂ ਬਲਦਾਂ ਨੂੰ ਤੇਲ ਜਾਂ ਹੋਰ ਵੱਖਰੀਆਂ ਕੌੜੀਆਂ ਕਸੈਲੀਆਂ ਚੀਜ਼ਾਂ ਵੀ ਦਿੰਦੇ ਆ ਤਾਂ ਕਿ ਇਹਨਾਂ 'ਚ ਤਾਕਤ ਬਣੀ ਰਵੇ। ਹੁਣ ਕਰਦੇ ਕਿਸਾਨ ਨਾਲ ਗੱਲ ਤੇ ਆ ਜਾਓ, ਸੁਣੋ ਤੁਸੀਂ ਕਿਸਾਨ ਕੀ ਕਹਿੰਦਾ ਹੈ, ਕਿੰਨੀ ਇਹਨਾਂ ਤੋਂ ਆਮਦਨ ਤੇ ਕਿੰਨੀ ਪੈਲੀ ਵਾਹੁੰਦਾ। ਆ ਜਾਓ ਸੁਣੋ। 45। ਅੱਛਾ, ਤੇ ਇਹਦੇ ਸਾਈਡਾਂ ਤੇ ਕਿੱਲੀਆਂ ਹੀ ਠੋਕੀਆਂ ਉਹਨਾਂ ਨੂੰ ਅਰਲੀਆਂ। ਅਰਲੀ ਕਹਿੰਦੇ ਜੀ? ਹਾਂਜੀ। ਅੱਛਾ ਅੱਛਾ, ਚਲੋ ਲਾ ਬਸ ਖੋਲ ਲਓ ਤੁਸੀਂ। ਅੱਲਾ ਵਾਰਸ। ਤੇ ਸਾਰੇ ਦਿਨ ਚ ਕਿਸਾਨ ਜੇ ਹਲ ਵਾਵੇ ਤੇ ਕਿੰਨੀ ਪੈਲੀ ਵਾਹ ਲੈਂਦਾ? ਆ ਡਰਿਲ ਦਾ ਕਿ ਜਾਂ ਆਪਣਾ ਇਕੱਲਾ ਹਲ ਕਿੱਲਾ ਬਾਹ ਲੈਂਦਾ ਬੰਦਾ। ਇੱਕ ਕਿੱਲਾ ਵਗ ਜਾਂਦਾ? ਹਾਂਜੀ, ਕਿੱਲਾ ਬਾਹ ਕੇ ਸੁਹਾਗ ਲੈਂਦਾ। ਤੇ ਪਸ਼ੂ ਥੱਕਦੇ ਨਹੀਂ ਜੀ? ਥੱਕਦੇ, ਇਹਨਾਂ ਨੂੰ ਗੁਜਾਰ ਵੀ ਪੂਰੀ ਦੇਣੀ ਪੈਂਦੀ ਹੈ ਨਾ। ਅੱਛਾ ਜੀ। ਹਾਂਜੀ। ਤੇ ਖੁਰਾਕ ਦੂਜੇ ਪਸ਼ੂਆਂ ਨੂੰ ਵੱਖਰੀ ਦਿੰਦੇ ਹੋ? ਹਾਂਜੀ, ਇਹਨਾਂ ਨੂੰ ਇਹ ਆਪਣਾ ਘੇ ਦੇਈਦਾ, ਵਿੱਚ ਹਾਲੋਂ ਪਾ ਕੇ ਤੇ ਕਾੜ ਕੇ ਗੁੜ ਪਾ ਕੇ ਦੇਈਦਾ। ਅੱਛਾ। ਹਾਂਜੀ। ਇਹ ਦੂਜੇ ਪਸ਼ੂਆਂ ਨੂੰ ਵੱਖਰਾ ਦਿੰਦੇ ਹੋ ਰਸਮ? ਹਾਂ, ਜੋ ਉਹਨਾਂ ਨੂੰ ਦੂਸਰਾ ਉਹਦੀ ਮੰਮਣੀ ਹੁੰਦੀ ਆ ਜਾਂ ਆਪਣਾ ਖਾਲ ਬੰਡਾ ਜੇ ਉਹ। ਤੇ ਤੁਸੀਂ ਇਹਨਾਂ ਨਾਲ ਕਿੰਨੀ ਥਾਂ ਵਾਹੁੰਦੇ ਹੋ ਹਰ ਸਾਲ? ਹਰ ਸਾਲ ਤਾਂ ਮਾਸ਼ਾਅੱਲਾ ਇਹਨਾਂ ਦਾ ਅਸੀਂ ਤਾਂ ਕਿੱਲਿਆਂ ਦੇ ਕਿੱਲੇ ਘੇਰ ਲਈ ਦੇ ਕਣਕ ਦੇ। ਅੱਛਾ ਜੀ। ਅੱਜ ਵੀ 6-7 ਕਨਾਲਾਂ ਥਾਂ ਘੇਰਿਆ, ਉਹਦਾ ਕਿੱਲਾ ਵੀ ਘੇਰ ਲਈਦਾ, 2 ਕਿੱਲੇ ਵੀ ਕੱਢ ਲਈਦੇ ਇੱਕ ਜਗ੍ਹਾ ਹੋਵੇ ਤਾਂ। ਅੱਛਾ, ਕਿਰਾਏ ਤੇ ਕਰਦੇ ਹੋ ਕਿ ਆਪਦੀ ਵਾਹੁੰਦੇ ਹੋ? ਆਪਣੀ ਵੀ ਵਾਹੁੰਦੇ ਆ ਤੇ ਕਿਰਾਏ ਤੇ ਵੀ ਕਰਦੇ ਆ। ਕਿਰਾਇਆ ਕੀ ਰੇਟ ਲੈਂਦੇ ਹੋ ਕਿੱਲਾ ਜੇ ਵਾਹੁੰਦੇ ਹੋ ਤਾਂ ਬੀਜਦੇ ਹੋ ਤਾਂ? ਕਿੱਲੇ ਦੀ 1000 ਰੁਪਇਆ, ਆਪਣਾ ਵਿਗੇ ਦੀ 1000 ਰੁਪਇਆ ਚੱਲਦੀ ਹੈ ਟਰੈਕਟਰ ਵਾਲੀ ਵਾਹੀ ਆ। ਵਾਹੀ? ਹਾਂਜੀ। ਤੇ ਬਿਜਾਈ? ਬਿਜਾਈ ਜਿਹੜੀ ਇਹਦੀ ਹੈਗੀ ਆ ਆਪਣਾ 3000 ਰੁਪਇਆ। 3000 ਕਿੱਲੇ ਦਾ। ਅੱਛਾ ਅੱਛਾ, ਬਮਾਏ ਸੁਹਾਗਾ ਵਿੱਚ ਹੀ। ਅੱਛਾ, ਨਾਲ ਕਿਰਾਇਆ ਵੀ ਕਰ ਲੈਂਦੇ ਹੋ? ਨਾਲ ਕਿਰਾਏ ਦਾ। ਆ ਵੀ ਕਿਰਾਏ ਦਾ ਕੀਤਾ। ਅੱਛਾ, ਇਹ ਵੀ ਕਿਰਾਏ ਦਾ ਸੀ? ਇਹ ਵੀ ਕਿਰਾਏ ਦਾ। ਚਲੋ ਠੀਕ ਹੈ ਜੀ, ਥੈਂਕ ਯੂ। ਆਪਣੀ ਜਾਤੀ ਜ਼ਮੀਨ ਕੋਈ ਨਹੀਂ ਹੈਗੀ। ਅੱਛਾ ਅੱਛਾ, ਮਿਹਨਤ ਆਪਣੀ ਕਰਦੇ ਪਏ। ਮਿਹਨਤ ਕਰਦੇ ਹੋ ਤੁਸੀਂ? ਮਿਹਨਤ ਕਰਦੇ। ਚਲੋ ਵਧੀਆ। ਟਰੈਕਟਰ ਆ ਗਏ ਤੇ ਟਰੈਕਟਰਾਂ ਨਾਲ ਤੁਹਾਨੂੰ ਫਰਕ ਨਹੀਂ ਪਿਆ? ਫਿਰ ਟਰੈਕਟਰ ਆਪਦਾ ਕੰਮ ਕਰਨ ਲੱਗ ਗਏ ਤੇ ਇਹਨਾਂ ਨੂੰ ਕੰਮ ਘੱਟ ਨਹੀਂ ਗਿਆ ਇਹਨਾਂ ਦਾ? ਇਹਨਾਂ ਦਾ ਕੰਮ ਬਹੁਤ ਆ ਜੇ ਕਰਨਾ ਹੋਵੇ ਤਾਂ। ਇਹ ਮੁੱਕਦਾ ਹੀ ਨਹੀਂ। ਲੋਕੀ ਇੱਥੇ ਜਰਾ ਪੈਸੇ ਤਾਂ ਥੋੜੇ ਜਿਹੇ ਨਾ ਫਿਰ ਜਿਹੜੇ ਉਨੇ ਲਵਾਉਂਦੇ ਜਿੰਨੇ ਮਾਏ ਜਿਹੜੇ ਡਰਿਲ ਦੇ ਹੁੰਦੇ ਆ। ਅੱਛਾ ਜੀ। ਇਸ ਕਰਕੇ ਥੋੜਾ ਜਿਹਾ ਕੰਮ ਘਟਾਇਆ ਹੈ। ਜਿਹੜਾ ਪੈਸੇ ਦੇਵੇ ਨਗਦ ਉਹਦਾ ਕਰ ਦਈਦਾ। अब कुछ नहीं चलना बंदा। ਕਦੀ ਕਿਸਾਨ ਨੂੰ ਤੁਸੀਂ ਆਪਦੇ ਜਾਨਵਰਾਂ ਦੇ ਨਾਲ ਗੱਲਾਂ ਕਰਦੇ ਸੁਣਿਆ? ਜੇ ਨਹੀਂ ਸੁਣਿਆ ਤਾਂ ਅੱਜ ਸੁਣ ਲਓ। ਦੇਖੋ ਕਿਸਾਨ ਕਿਵੇਂ ਆਪਣੇ ਬਲਦਾਂ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦਾ। ਤੱਤਾ ਤੱਤਾ, ਪੈਰ ਪੈਰ, ਉੱਪਰ ਉੱਪਰ, ਹੇਠਾਂ ਹੇਠਾਂ, ਇਹ ਕਿਵੇਂ ਗੱਲਾਂ ਕਰਦਾ ਤੇ ਕਿਵੇਂ ਸਮਝਦੇ ਨੇ। ਦੇਖੋ ਸਾਰੀ ਸਟੋਰੀ। ਲੈਲਪੁਰ ਦਾ ਨਾਂ ਜੱਗੇ ਜੱਟ ਨਾਲ ਜੁੜਿਆ। ਜੱਗੇ ਮਾਰਿਆ ਲੈਲਪੁਰ ਡਾਕਾ। ਅੱਜ ਤੁਹਾਨੂੰ ਫਿਰ ਲੈਲਪੁਰ ਲੈ ਕੇ ਆਏ ਆ। ਲਹਿੰਦੇ ਪੰਜਾਬ ਦੇ ਲੈਲਪੁਰ ਦਾ ਇਹ ਪਿੰਡ ਆ ਚੀਚਾ 254। ਚੀਚਾ ਪਿੰਡ ਫੈਸਲਾਬਾਦੋਂ ਤੁਰੀਏ
ਤਾਂ ਉਕਾੜੇ ਤੇ ਸਮੁੰਦਰੀ ਨੂੰ ਜਿਹੜੀ ਸੜਕ ਜਾਂਦੀ ਆ ਉਹਦੇ ਬਿਲਕੁਲ ਉੱਪਰ ਆ। ਤਾਂ ਇਸ ਪਿੰਡ ਦੇ ਵਿੱਚ ਆਪਾਂ ਇਸ ਕਿਸਾਨ ਦੇ ਨਾਲ ਕਰਾਂਗੇ ਗੱਲਾਂ ਬਾਤਾਂ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਕਿਵੇਂ ਹੁੰਦੀ ਸੀ ਪੁਰਾਣੀ ਖੇਤੀ, ਨਾਲੇ ਕਣਕ ਬੀਜਾਂਗੇ ਤੇ ਫਿਰ ਮਾਰਾਂਗੇ ਸੁਹਾਗਾ। ਆਜੋ ਮੇਰੇ ਨਾਲ। ਸੁਣ ਕੁੱਕੜ ਦੀ ਬਾਂਗ ਨੂੰ ਜਾਗ ਪਏ ਕਿਸਾਨ, ਹੱਥੀਂ ਦੰਦਲ ਦਾਤੀਆਂ ਖੇਤਾਂ ਦੇ ਵੱਲ ਜਾਣ, ਚਿੜੀ ਚੂਕਦੀ ਟਹਿਣੀਏ ਨੈਣਾ ਵਿੱਚ ਖੁਮਾਰ, ਸਾਂ ਸਾਂ ਕਰਦੀ ਸਿਰਾਂ ਤੋਂ ਉੱਡ ਜਾਂਦੀ ਕੋਈ ਡਾਰ। ਅੱਜ ਦੇ ਤਕਨੀਕੀ ਯੁੱਗ ਦੇ ਵਿੱਚ ਕਿਸਾਨ ਟਰੈਕਟਰ ਲੈ ਕੇ ਸੈਂਕੜੇ ਏਕੜ ਪੈਲੀ ਵਾਹ ਕੇ ਸ਼ਾਮ ਨੂੰ ਘਰੇ ਆ ਜਾਂਦਾ ਹੈ, ਪਰ ਉਦੋਂ ਇੱਕ ਹੀ ਹਲ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਸਾਂ ਅੱਧਾ ਕਿੱਲਾ ਜ਼ਮੀਨ ਵਾਹੀ ਜਾਂਦੀ ਸੀ। ਆਜੋ ਦੇਖੋ ਤੁਸੀਂ ਕਿੰਨੇ ਪਿਆਰ ਦੇ ਨਾਲ ਕਿਸਾਨ ਬਲਦਾਂ ਨਾਲ ਗੱਲਾਂ ਕਰਦਾ ਹੈ। ਕਣਕ ਬੀਜਣ ਲਈ ਜ਼ਮੀਨ ਪਹਿਲਾਂ ਤਿਆਰ ਕੀਤੀ ਹੋਈ ਆ, ਤਾਂ ਡਰਿੱਲ ਦੇ ਨਾਲ 4 ਪੋਰੀਆਂ ਨੇ, 4 ਓਰਾਂ ਨੇ ਡਰਿੱਲ ਦੀਆਂ, ਉਹਦੇ ਨਾਲ ਕਣਕ ਬੀਜਦਾ ਪਿਆ ਵਾ। ਦੇਖੋ ਸਾਡੇ ਇਹ ਚੀਜ਼ਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ ਕਿਤੇ ਵੀ ਸਾਨੂੰ ਇਹ ਦੇਖਣ ਲਈ ਨਹੀਂ ਮਿਲਦਾ ਕਿ ਬਲਦਾਂ ਨਾਲ ਖੇਤੀ ਅੱਜ ਵੀ ਹੁੰਦੀ ਹੋਵੇ। ਤਾਂ ਡਰਿੱਲ ਤੋਂ ਬਾਅਦ ਕਣਕ ਕੇਰਨ ਤੋਂ ਬਾਅਦ ਸੁਹਾਗਾ ਫੇਰਿਆ ਜਾਊਗਾ। ਬਲਦਾਂ ਦੀ ਵਾਹੀ ਜਿਹੜੀ ਆ ਉਹ ਕਿੰਨੀ ਔਖੀ ਹੁੰਦੀ ਆ, ਜਿੱਥੇ ਪਸ਼ੂ ਔਖੇ ਹੁੰਦੇ ਉੱਥੇ ਨਾਲ ਕਿਸਾਨ ਨੂੰ ਵੀ ਜਿਹੜਾ ਹੈਗਾ ਪੂਰੀ ਮੁਸ਼ੱਕਤ ਕਰਨੀ ਪੈਂਦੀ ਆ। ਇਹ ਡਰਿੱਲ ਦੇ ਨਾਲ ਕਣਕ ਦੀ ਬਿਜਾਈ ਹੋ ਰਹੀ ਆ, ਤੇ ਇਹ ਪਹਿਲਾਂ ਇਸੇ ਤਰੀਕੇ ਦੇ ਨਾਲ ਬਲਦਾਂ ਦੇ ਨਾਲ ਝੋਟਿਆਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ। ਤੇ ਜਿਹੜੇ ਕਿਸਾਨ ਆ ਉਹ ਸਵੇਰੇ ਤੜਕੇ ਉੱਠ ਕੇ ਕੁੱਕੜ ਦੀ ਬਾਂਗ ਦੇ ਨਾਲ ਕਿਸਾਨ ਉੱਠਦਾ ਸੀਗਾ ਤੇ ਆਪਣੇ ਖੇਤਾਂ 'ਚ ਜਾ ਕੇ ਵਾਹੀ ਕਰਦਾ ਸੀਗਾ। ਸੋ ਇਹ ਵੇਖੋ ਤੁਸੀਂ ਅੱਜ ਵੀ ਬੜੇ ਸਮਿਆਂ ਬਾਅਦ ਅੱਜ ਡਰਿੱਲ ਵੇਖਣ ਨੂੰ ਮਿਲੀ ਆ ਕਿ ਡਰਿੱਲ ਦੇ ਨਾਲ ਉਹ ਵੀ ਪਸ਼ੂਆਂ ਦੇ ਨਾਲ ਜਿਹੜੀ ਹੈਗੀ ਆ ਖੇਤੀ ਉਹ ਕਿਸਾਨ ਕਰ ਰਹੇ ਆ। ਕਿਸਾਨ ਆਪਣੇ ਪਸ਼ੂਆਂ ਦੇ ਨਾਲ ਜਿਹੜੀਆਂ ਗੱਲਾਂ ਕਰ ਰਿਹਾ, ਜਿਹੜਾ ਉਹਨਾਂ ਨੂੰ ਇਸ਼ਾਰੇ ਕਰ ਰਿਹਾ, ਇਹ ਰਮਜ਼ਾਂ ਜਿਹੜੀਆਂ ਕਿਸਾਨ ਦੀਆਂ ਸਿਰਫ ਉਹਦੇ ਪਸ਼ੂ ਸਮਝ ਸਕਦੇ ਆ। ਜਿਵੇਂ ਤੱਤਾ ਤੱਤਾ, ਪੈਰ ਪੈਰ, ਹੇਠਾਂ ਹੇਠਾਂ ਕਹੀ ਜਾਂਦਾ, ਕਦੀ ਕਹਿੰਦਾ ਉੱਪਰ ਚੱਲ, ਵੱਟ ਵਾਲੇ ਪਾਸੇ ਨਹੀਂ ਜਾਣਾ, ਵੱਟ ਤੋਂ ਥੱਲੇ ਕਿਵੇਂ ਰਹਿਣਾ, ਸਿੱਧਾ ਤੁਰਨਾ, ਠੀਕ ਹੈ ਜੀ। ਉੱਪਰਲੇ ਦੇ ਇਸ਼ਾਰੇ ਵੱਖਰੇ ਆ, ਹੇਠਲੇ ਬਲਦ ਯਾਨੀ ਖੱਬੇ ਪਾਸੇ ਵਾਲੇ ਦੇ ਵੱਖਰੇ ਆ, ਸੱਜੇ ਪਾਸੇ ਵਾਲੇ ਦੇ ਇਸ਼ਾਰੇ ਵੱਖਰੇ ਆ। ਜਦੋਂ ਉਹਨੂੰ ਇਸ਼ਾਰਾ ਕਰਦਾ ਤਾਂ ਉਹ ਬਲਦ ਆਪਦੇ ਵਾਲੇ ਪਾਸੇ ਖਿੱਚਦਾ, ਜਦੋਂ ਹੇਠਲੇ ਨੂੰ ਇਸ਼ਾਰਾ ਕਰਦਾ ਤਾਂ ਹੇਠਲਾ ਬਲਦ ਆਪਦੇ ਵਾਲੇ ਪਾਸੇ ਖਿੱਚਦਾ ਤੇ ਪਰਲਾ ਘੁੰਮ ਕੇ ਗੇੜਾ ਲੈ ਆਉਂਦਾ। ਪਰਲੇ ਬਲਦ ਨੂੰ ਉੱਪਰ ਵਾਲਾ, ਉੱਤੇ ਵਾਲਾ ਬਲਦ ਕਹਿੰਦੇ। ਜਿਹੜਾ ਤਗੜਾ ਬਲਦ ਹੁੰਦਾ ਜਾਂ ਸਿਆਣਾ ਬਲਦ ਹੁੰਦਾ ਉਹਨੂੰ ਉੱਤੇ ਵਾਲੇ ਪਾਸੇ ਲਾਉਂਦੇ ਆ, ਕਿਉਂਕਿ ਗੇੜਾ ਖੱਬੇ ਪਾਸੇ ਨੂੰ ਮੁੜਨਾ ਹੁੰਦਾ। ਇਸ ਕਰਕੇ ਸੱਜੇ ਪਾਸੇ ਜਿਹੜਾ ਬਲਦ ਲੱਗਦਾ ਉਹ ਤਗੜਾ ਬਲਦ ਜਿਹੜਾ ਹੁੰਦਾ ਜ਼ੋਰ 'ਚ ਉਹਨੂੰ ਲਾਉਂਦੇ ਆ। ਉਹਦਾ ਜ਼ੋਰ ਜ਼ਿਆਦਾ ਲੱਗਦਾ, ਜਦੋਂ ਉੱਤੋਂ ਦੀ ਘੁੰਮ ਕੇ ਆਉਂਦਾ ਉਹਨੂੰ ਘੇਰਾ ਵੀ ਜ਼ਿਆਦਾ ਪੈਂਦਾ, ਕਿਉਂਕਿ ਹੇਠਲੇ ਨੇ ਨਾਲ ਹੀ ਮੁੜ ਪੈਣਾ, ਉੱਪਰਲੇ ਨੇ ਉੱਪਰ ਦੀ ਘੁੰਮ ਕੇ ਉਹਨੂੰ ਘੇਰਾ ਵੀ ਜ਼ਿਆਦਾ ਪੈਣਾ। ਸੋ ਇਹ ਕਈ ਤਰ੍ਹਾਂ ਦੀਆਂ ਜਿਹੜੀਆਂ ਹੈਗੇ ਸੀ ਕੰਮਕਾਰ, ਜਾਂ ਕਈ ਤਰ੍ਹਾਂ ਦੇ ਇਹਨਾਂ ਨੂੰ ਪਸ਼ੂਆਂ ਨੂੰ ਬੁਲਾਉਣ ਦੇ, ਪਸ਼ੂਆਂ ਨੂੰ ਸਮਝਾਉਣ ਦੇ ਕਈ ਸ਼ਬਦ ਸੀ ਉਹਨਾਂ ਸਮੇਂ, ਜੋ ਸਾਰੇ ਹੁਣ ਗਵਾ ਚੁੱਕਿਆ। ਇਹ ਵੀਡੀਓ ਜਿਹੜੀ ਆ ਇਹ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਅਤੇ ਉਹਦੇ ਨਾਲ ਨਾਲ ਬਜ਼ੁਰਗਾਂ ਨੂੰ ਵੀ ਦਿਖਾਇਓ। ਆਪਦਾ ਪੁਰਾਣਾ ਪੰਜਾਬ ਦੇਖ ਕੇ ਉਹ ਖੁਸ਼ ਹੋਣਗੇ ਤੇ ਅੱਗੇ ਵੀ ਨਾਲ ਤੁਸੀਂ ਦੇਖੀ ਜਾਓ। ਅਖੀਰ ਤੇ ਆਪਾਂ ਇਸ ਵੀਰ ਨਾਲ ਗੱਲ ਵੀ ਕਰਾਂਗੇ ਕਿ ਇਹ ਦਿਹਾੜੀ 'ਚ ਕਿੰਨੀ ਪੈਲੀ ਵਾਹ ਲੈਂਦਾ, ਤਾਂ ਕੀ ਇਹ ਕਿਰਾਇਆ ਵੀ ਕਰਦਾ, ਜੇ ਕਿਰਾਇਆ ਕਰਦਾ ਤੇ ਉਹ ਕਿੰਨਾ ਆ, ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਬਸ ਤੁਸੀਂ ਮੇਰੇ ਨਾਲ ਜੁੜੇ ਰਹੋ ਅਖੀਰ ਤੱਕ। ਆਜੋ। ਜਿਵੇਂ ਹੁਣ ਦੇ ਤਕਨੀਕੀ ਯੁੱਗ ਦੇ ਵਿੱਚ ਡਰਿੱਲ ਨੂੰ ਉੱਚਾ ਨੀਵਾਂ ਕੀਤਾ ਜਾਂਦਾ ਹੈ, ਉਵੇਂ ਇਹ ਜਿਹੜੀਆਂ ਡਰਿੱਲਾਂ ਹੈ ਇਹਨਾਂ ਨੂੰ ਵੀ ਉੱਚਾ ਨੀਵਾਂ ਕਰਨ ਦੀ ਤਕਨੀਕ ਸੀ। ਕਿੰਨਾ ਕੁ ਫਾਲਾ ਤੁਸੀਂ ਥੱਲੇ, ਕਿੰਨੀ ਡੂੰਘੀ ਕਣਕ ਕੇਰਨੀ ਆ, ਕਿੰਨੀ ਉੱਚੀ ਰੱਖਣੀ ਆ, ਜ਼ਮੀਨ ਜ਼ਿਆਦਾ ਗਿੱਲੀ ਹੈ ਤਾਂ ਉੱਚੀ ਰੱਖਣੀ ਆ, ਜੇ ਜਵੱਤਰ ਘੱਟ ਆ ਤਾਂ ਡੂੰਘਾ ਫਾਲਾ ਜਾਣਾ ਚਾਹੀਦਾ। ਇਹਦੀ ਸੈਟਿੰਗ ਜਿਹੜੀ ਆ ਉਹ ਵੀ ਦਿੱਤੀ ਹੋਈ ਸੀ। ਲਓ ਜੀ, ਕਿਸਾਨ ਨੇ ਡਰਿੱਲ ਲਈ ਜੇ ਖੋਲ ਤੇ ਡਰਿੱਲ ਬੰਦ ਕਰਕੇ ਹੁਣ ਇਹਨੇ ਰੇੜੇ ਤੇ ਲੱਦ ਲੈਣੀ ਆ। ਤੇ ਉਧਰੋਂ ਜਿਹੜਾ ਹੈਗਾ ਮਸਜਿਦ ਦੇ ਵਿੱਚੋਂ ਨਮਾਜ਼ ਪੜ੍ਹਨ ਦੀ ਆਵਾਜ਼ ਵੀ ਤੁਹਾਨੂੰ ਮੱਠੀ ਮੱਠੀ ਸੁਣਾਈ ਦਿੰਦੀ ਹੋਵੇਗੀ। ਕਿੰਨਾ ਸੋਹਣਾ ਦ੍ਰਿਸ਼ ਆ ਪੰਜਾਬ ਦਾ। ਕਿਤੇ ਗੁਰਦੁਆਰਿਆਂ 'ਚੋਂ ਸਾਡੇ ਪਾਠੀ ਸਾਹਿਬਾਨ ਬੋਲਦੇ ਨੇ, ਕਿਤੇ ਮੰਦਰਾਂ ਦੀ ਆਵਾਜ਼ ਆਉਂਦੀ ਆ, ਕਿਤੇ ਮਸਜਿਦਾਂ ਦੇ ਵਿੱਚੋਂ ਮੌਲਵੀ ਸਾਹਿਬ ਜਿਹੜਾ ਉਹ ਬੋਲ ਰਹੇ ਹੁੰਦੇ ਨੇ। ਤਾਂ ਇਹਨੇ ਹੁਣ ਰੇੜੇ ਤੇ ਲੱਦ ਲੈਣਾ ਤੇ ਫਿਰ ਪਾ ਲੈਣਾ ਸੁਹਾਗਾ। ਡਰਿੱਲ ਦੇ ਅਗਲੇ ਬੰਨੇ ਜਿਹੜੀ ਆ ਲੱਕੜ ਇਹਨੇ ਫੜੀ ਹੋਈ ਆ, ਇਹਨੂੰ ਬੇਲ ਕਹਿੰਦੇ ਆ। ਤੇ ਇਵੇਂ ਹਲ ਦਾ ਫਾਲਾ ਹੁੰਦਾ ਪਿੱਛੇ, ਤੇ ਉਹਦੀ ਬੇਲ ਜਿਹੜੀ ਆ ਉਹ ਅੱਗੇ ਪੰਜਾਲੀ ਦੇ ਵਿੱਚ ਫਸਾ ਕੇ ਤੇ ਉਹਨੂੰ ਬੰਨ੍ਹ ਦਿੱਤਾ ਜਾਂਦਾ ਰੱਸਿਆਂ ਦੇ ਨਾਲ। ਲਓ ਜੀ, ਇਹ ਸੁਹਾਗਾ ਹੈ, ਛੋਟਾ ਸੁਹਾਗਾ ਜਿਹੜਾ ਹੈਗਾ ਉਹ ਬਲਦਾਂ ਦੇ ਪਿੱਛੇ ਪਾ ਕੇ ਕਿਸਾਨ ਜਿਹੜੇ ਆ ਉਹ ਸੁਹਾਗਾ ਫੇਰਦੇ ਹੁੰਦੇ ਸੀ। ਇਹ ਪੰਜਾਲੀ ਬਲਦਾਂ ਨੂੰ ਪਾਈ ਹੋਈ ਆ, ਮੈਂ ਅਗਲੇ ਸਿਰੇ ਤੋਂ ਵੀ ਦਿਖਾਵਾਂਗਾ। ਤੇ ਇਹ ਹੁਣ ਰੱਸੇ ਪਾ ਕੇ 2 ਕੰਨੀਆਂ ਤੇ ਸੁਹਾਗੇ ਤੇ ਆਹ ਦੇਖੋ ਇੰਜ ਰੱਸੇ ਪਾ ਕੇ ਇਹਨੂੰ ਬੰਨ੍ਹ ਦਿੱਤਾ ਜਾਂਦਾ ਸੀਗਾ। ਇਹ ਵਲ ਜਾਨੀ ਬਰਾਬਰ ਕਰਨ ਵਾਸਤੇ ਵਲ ਦਿੰਦੇ ਸੀ ਵੀ ਦੋਵੇਂ ਰੱਸੇ ਜਿਹੜੇ ਉਹ ਪ੍ਰੋਪਰ ਬਰਾਬਰ ਹੋ ਜਾਣ, ਤਾਂ ਕਿ ਵੱਧ ਘਾਟ ਜਿਹੜੀ ਹੈ ਨਾ ਉਹ ਨਾ ਹੋਵੇ। ਤਾਂ ਇਹ ਰੱਸੇ ਬਰਾਬਰ ਕਰਕੇ ਤੇ ਇਹ ਹੁਣ
ਫੇਰ ਦੇਗਾ ਸੁਹਾਗਾ ਜਿਹੜੇ ਥਾਂ ਦੇ ਵਿੱਚ ਇਹਨੇ ਕਣਕ ਕੇਰੀ ਸੀ। ਤੇ ਆਜੋ ਤੁਸੀਂ ਅੱਗੇ ਦੇਖੋ, ਅੱਗੇ ਇਸ ਕਿਸਾਨ ਨਾਲ ਗੱਲ ਵੀ ਕਰਾਵਾਂਗੇ ਤੇ ਪੁੱਛਾਂਗੇ ਇਹਨੂੰ ਕਿ ਇੱਕ ਦਿਨ ਵਿੱਚ ਇਹਦੇ ਬਲਦ ਕਿੰਨੀ ਥਾਂ ਵਾਹ ਦਿੰਦੇ ਨੇ ਤੇ ਬਲਦਾਂ ਨੂੰ ਖਵਾਉਂਦਾ ਕੀ ਆ। ਉਹ ਸਾਰੀਆਂ ਗੱਲਾਂ ਅਖੀਰ ਤੇ ਹੋਣਗੀਆਂ। ਨਾਲ ਨਾਲ ਜੁੜੇ ਰਿਹਾ ਕਰੋ ਤੇ ਸ਼ੇਅਰ ਕਰਦੇ ਰਿਹਾ ਕਰੋ ਮਿੱਤਰੋ। ਕਿੰਨੀਆਂ ਸੋਹਣੀਆਂ ਚੀਜ਼ਾਂ ਉਸ ਪੁਰਾਤਨ ਪੰਜਾਬ ਦੀਆਂ, ਉਹਨਾਂ ਬਜ਼ੁਰਗਾਂ ਦੀਆਂ ਗੱਲਾਂ ਤੁਹਾਡੇ ਨਾਲ ਮੈਂ ਕਰਵਾਉਣਾ ਵਾ। ਤੱਤਾ ਬਣੇ ਅਖਾਰ ਹੋ ਗਈ ਕਰਮਾਂ ਵਾਲਿਆ। ਕਿਸਾਨ ਹੁਣ ਜਿਹੜੀ ਕਣਕ ਬੀਜੀ ਸੀ ਉਹਦੇ ਉੱਤੇ ਸੁਹਾਗਾ ਮਾਰ ਰਿਹਾ ਤੇ ਉਹਦੇ ਨਾਲ ਜਿਹੜੀ ਆ ਬਲਦਾਂ ਤੈਨੂੰ ਅੱਲਾ ਦਾ ਆ ਜਿਹਦੇ ਨਾਲ ਇਹਨਾਂ ਨੂੰ ਅੱਗੇ ਪਿੱਛੇ ਕਰਦੇ ਆ, ਉਹ ਨਾਲ ਨਾਲ ਉਹ ਬੋਲੀ ਬੋਲਦੇ ਆ। ਤੱਤਾ ਬਣੇ ਤਹਾਂ ਬਣੇ ਤੈਨੂੰ ਅੱਲਾ ਦਾ ਆਸਰਾ ਤਹਾਂ। ਦੇਖੋ ਕਿਵੇਂ ਕਿਸਾਨ ਦੀ ਬੋਲੀ ਜਿਹੜੀ ਆ ਉਹ ਪਸ਼ੂ ਸਮਝ ਜਾਂਦੇ ਆ। ਹਟ ਰੇ ਹਟ ਪੁੱਤ ਹਟ। ਉਹ ਜਿਵੇਂ ਕਹਿੰਦੇ ਨਾ, ਅੱਜ ਰੋ ਰਿਹਾ ਪੰਜਾਬ ਤਾਹਾਂ ਮਾਰ ਬੇਲੀਆ, ਮੁੱਕ ਗਈ ਤਰਿੰਜਣਾ ਚੋਂ ਚਰਖੇ ਦੀ ਘੂਕ, ਉਵੇਂ ਮੁੱਕੀ ਜਾਂਦਾ ਦਿਲਾਂ ਚੋਂ ਪਿਆਰ ਬੇਲੀਆ। ਸਾਈਡ ਤੇ ਹੋ ਜਾ, ਸਾਈਡ ਤੇ। ਪਸ਼ੂਆਂ ਦੇ ਨਾਲ ਜਿਹੜੀ ਵਾਹੀ ਆ ਹਟ ਹਟ ਉਰੇ ਪੁੱਤ ਕਿੰਨੀ ਔਖੀ ਹੁੰਦੀ ਸੀ। ਕਿਸ ਤਰੀਕੇ ਦੇ ਨਾਲ ਕਿਸਾਨ ਸਵੇਰੇ ਉੱਠ ਕੇ ਜਾ ਕੇ ਬਲਦਾਂ ਨਾਲ ਉਰੇ ਰੱਖ, ਤੈਨੂੰ ਖੈਰ ਹੋ ਗਈ ਸੋਹਣੇ ਲਾਲ ਨੂੰ। ਉਸ ਤੋਂ ਬਾਅਦ ਪਾਣੀ ਦੇ ਕੋਈ ਪ੍ਰਬੰਧ ਨਹੀਂ ਸੀ ਹੁੰਦੇ, ਜਾਂ ਬਰਸਾਤਾਂ ਤੇ ਆਸਰਾ ਹੁੰਦਾ ਸੀ ਤੇ ਜਾਂ ਖੂਹਾਂ ਦਾ ਆਸਰਾ ਕਿਸਾਨੀ ਨੂੰ ਹੁੰਦਾ ਸੀਗਾ। ਅੱਜ ਕੱਲ ਮੋਟਰਾਂ ਵੀ ਆ ਗਈਆਂ, ਟਰੈਕਟਰ ਵੀ ਆ ਗਏ, ਕਿਸਾਨੀ ਸੌਖੀ ਹੋ ਗਈ ਆ। ਇਹ ਪੁਰਾਣੀ ਕਿਸਾਨੀ ਦਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੁਰਾਣੇ ਕਿਸਾਨ ਜਿਹੜੇ ਆ ਉਹ ਕਿੰਨੀ ਮਿਹਨਤ ਕਰਦੇ ਹੁੰਦੇ ਸੀਗੇ ਤੇ ਕਿੰਨੀ ਮਿਹਨਤ ਕਰਨ ਤੋਂ ਬਾਅਦ ਰੋਟੀ ਉਹਨਾਂ ਦੇ ਬੱਚਿਆਂ ਨੂੰ ਨਸੀਬ ਹੁੰਦੀ ਸੀ। ਆ ਰੱਖ ਲਾ, ਤੈਨੂੰ ਅੱਲਾ ਦਾ ਆਸਰਾ ਤਹਾਂ। ਤੱਤਾ ਬਣੇ। ਸੋ ਇਹ ਆ ਉਹ ਪੁਰਾਣੀ ਖੇਤੀ ਕਰਨ ਦੇ ਤਰੀਕੇ ਜਿਹੜੇ ਤੁਹਾਨੂੰ ਅਸੀਂ ਦਿਖਾਏ ਆ। ਮੈਨੂੰ ਲੱਗਦਾ ਕਿ ਸਾਡਾ ਤੁਹਾਨੂੰ ਬਹੁਤ ਚੰਗਾ ਲੱਗਾ ਹੋਊਗਾ ਤੇ ਤੁਸੀਂ ਇਸ ਨੂੰ ਪੂਰਾ ਇੰਜੋਏ ਕੀਤਾ ਹੋਊਗਾ ਤੇ ਬੱਚਿਆਂ ਨੂੰ ਵੀ ਪਤਾ ਲੱਗਾ ਹੋਊਗਾ ਕਿ ਕਿਸਾਨ ਜਿਹੜੇ ਆ ਉਹ ਕਿਸ ਤਰੀਕੇ ਦੇ ਨਾਲ ਪੁਰਾਣੇ ਸਮਿਆਂ ਦੇ ਵਿੱਚ ਖੇਤੀ ਕਰਦੇ ਸੀ, ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ, ਤੇ ਕਿਵੇਂ ਉਹ ਕਣਕਾਂ ਬੀਜਦੇ ਸੀਗੇ। ਤੈਨੂੰ ਕਰਮਾਂ ਵਾਲਿਆ ਖੈਰ ਹੋ ਗਈ ਉਰੇ। ਕੱਲੀ ਕਣਕ ਹੀ ਨਹੀਂ, ਜਦੋਂ ਕਿਤੇ ਝੋਨੇ ਦੀ ਫਸਲ ਜਦੋਂ ਬੀਜੀ ਜਾਂਦੀ ਸੀ ਉਦੋਂ ਜਿਹੜਾ ਰਫੱਡ ਮਾਰੀਦਾ ਸੀ, ਕੱਦੂ ਕਰੀਦਾ ਸੀ, ਉਹ ਵੀ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਹੀ ਕਿਸਾਨ ਸੁਹਾਗਾ ਉਹਦੇ ਚ ਮਾਰਦੇ ਸੀ, ਹਲ ਮਾਰਦੇ ਸੀਗੇ। ਤੇ ਅੱਜ ਕਣਕ ਦੀ ਬਿਜਾਈ ਆ, ਸੋ ਤੁਸੀਂ ਦੇਖਿਆ ਕਰਮਾਂ ਵਾਲਿਆ ਤਹਾਂ ਉਹਨੇ ਆਪਣਾ ਸੁਹਾਗਾ ਜਿਹੜਾ ਉਹ ਫਾਈਨਲ ਕਰ ਲਿਆ। ਆ ਜਾ ਉਰੇ। ਕਿੰਨੇ ਸਬਰ ਦੇ ਨਾਲ ਦੇਖੋ ਤੁਸੀਂ ਪਸ਼ੂ ਜਿਹੜੇ ਆ ਉਹਨਾਂ ਨੂੰ ਪਤਾ ਹੈ ਕਿ ਸਾਰਾ ਕੰਮ ਮੁਕਾ ਕੇ ਹੀ ਸਾਨੂੰ ਜਿਹੜਾ ਹੈਗਾ ਵੇਲ ਮਿਲਣੀ ਆ, ਛੁੱਟੀ ਮਿਲਣੀ ਆ। ਤਾਂ ਇਹ ਕਿਸਾਨ ਜਿਹੜੇ ਆ ਇੱਕ ਵੱਖਰੀ ਕਿਸਮ ਦੀ ਖੁਰਾਕ ਵੀ ਇਹਨਾਂ ਨੂੰ ਦਿੰਦੇ ਆ। ਜਿਵੇਂ ਜਿਵੇਂ ਮੌਸਮ ਬਦਲਦਾ ਉਵੇਂ ਉਵੇਂ ਇਹਨਾਂ ਬਲਦਾਂ ਨੂੰ ਤੇਲ ਜਾਂ ਹੋਰ ਵੱਖਰੀਆਂ ਕੌੜੀਆਂ ਕਸੈਲੀਆਂ ਚੀਜ਼ਾਂ ਵੀ ਦਿੰਦੇ ਆ ਤਾਂ ਕਿ ਇਹਨਾਂ 'ਚ ਤਾਕਤ ਬਣੀ ਰਵੇ। ਹੁਣ ਕਰਦੇ ਕਿਸਾਨ ਨਾਲ ਗੱਲ ਤੇ ਆਜੋ ਸੁਣੋ ਤੁਸੀਂ ਕਿਸਾਨ ਕੀ ਕਹਿੰਦਾ, ਕਿੰਨੀ ਇਹਨਾਂ ਤੋਂ ਆਮਦਨ ਤੇ ਕਿੰਨੀ ਪੈਲੀ ਵਾਹੁੰਦਾ। ਆਜੋ ਸੁਣੋ। 45। ਅੱਛਾ, ਤੇ ਇਹਦੇ ਸਾਈਡਾਂ ਤੇ ਕਿੱਲੀਆਂ ਹੀ ਠੋਕੀਆਂ ਉਹਨਾਂ ਨੂੰ ਅਰਲੀਆਂ। ਅਰਲੀ ਕਹਿੰਦੇ ਜੀ? ਹਾਂਜੀ। ਅੱਛਾ ਚਲੋ ਲਾ ਬਸ ਖੋਲ ਲਓ ਤੁਸੀਂ। ਅੱਲਾ ਵਾਰਸ। ਤੇ ਸਾਰੇ ਦਿਨ ਚ ਕਿਸਾਨ ਜੇ ਹਲ ਵਾਵੇ ਤੇ ਕਿੰਨੀ ਪੈਲੀ ਵਾਹ ਲੈਂਦਾ? ਡਰਿਲ ਦਾ ਕਿ ਜਾਂ ਆਪਣਾ ਇਕੱਲਾ ਹਲ ਕਿੱਲਾ ਬਾਲ ਲੈਂਦਾ ਬੰਦਾ। 1 ਕਿੱਲਾ ਵਗ ਜਾਂਦਾ? ਹਾਂਜੀ, ਕਿੱਲਾ ਬਾਹ ਕੇ ਸੁਹਾਗ ਲੈਂਦਾ। ਤੇ ਪਸ਼ੂ ਥੱਕਦੇ ਨਹੀਂ ਜੀ? ਥੱਕਦੇ ਇਹਨਾਂ ਨੂੰ ਗੁਜਾ ਵੀ ਪੂਰੀ ਦੇਣੀ ਪੈਂਦੀ ਹੈ ਨਾ। ਅੱਛਾ ਜੀ। ਹਾਂਜੀ। ਤੇ ਖੁਰਾਕ ਦੂਜੇ ਪਸ਼ੂਆਂ ਨੂੰ ਵੱਖਰੀ ਦਿੰਦੇ ਹੋ? ਹਾਂਜੀ, ਇਹਨਾਂ ਨੂੰ ਇਹ ਆਪਣਾ ਘੇ ਦੇਈਦਾ, ਵਿੱਚ ਹਾਲੋਂ ਪਾ ਕੇ ਤੇ ਕਾੜ ਕੇ ਗੁੜ ਪਾ ਕੇ ਦੇਈਦਾ। ਅੱਛਾ। ਹਾਂਜੀ। ਇਹ ਦੂਜੇ ਪਸ਼ੂਆਂ ਨੂੰ ਵੱਖਰਾ ਦਿੰਦੇ ਹੋ ਰਸਮ? ਹਾਂ, ਜੋ ਉਹਨਾਂ ਨੂੰ ਦੂਸਰਾ ਉਹਦੀ ਮੰਮਣੀ ਹੁੰਦੀ ਆ ਜਾਂ ਆਪਣਾ ਖਾਲ ਬੰਡਾ ਜੇ ਉਹ। ਤੇ ਤੁਸੀਂ ਇਹਨਾਂ ਨਾਲ ਕਿੰਨੀ ਥਾਂ ਵਾਹੁੰਦੇ ਹੋ ਹਰ ਸਾਲ? ਹਰ ਸਾਲ ਤਾਂ ਮਾਸ਼ਾਅੱਲਾ ਇਹਨਾਂ ਦਾ ਅਸੀਂ ਤਾਂ ਕਿੱਲਿਆਂ ਦੇ ਕਿੱਲੇ ਘੇਰ ਲਈ ਦੇ ਕਣਕ ਦੇ। ਅੱਛਾ ਜੀ। ਅੱਜ ਵੀ 6-7 ਕਨਾਲ ਥਾਂ ਘੇਰਿਆ, ਉਹਦਾ ਕਿੱਲਾ ਵੀ ਘੇਰ ਲਈਦਾ, 2 ਕਿੱਲੇ ਵੀ ਕੱਢ ਲਈਦੇ ਇੱਕ ਜਗ੍ਹਾ ਹੋਵੇ ਤਾਂ। ਅੱਛਾ, ਕਿਰਾਏ ਤੇ ਕਰਦੇ ਹੋ ਕਿ ਆਪਦੀ ਵਾਹੁੰਦੇ ਹੋ? ਆਪਣੀ ਵੀ ਵਾਹੁੰਦੇ ਆ ਤੇ ਕਿਰਾਏ ਤੇ ਵੀ ਕਰਦੇ ਆ। ਕਿਰਾਇਆ ਕੀ ਰੇਟ ਲੈਂਦੇ ਹੋ ਕਿੱਲਾ ਜੇ ਵਾਹੁੰਦੇ ਹੋ ਤਾਂ ਬੀਜਦੇ ਹੋ ਤਾਂ? ਕਿੱਲੇ ਦੀ 1000 ਰੁਪਇਆ, ਆਪਣਾ ਵਿਗੇ ਦੀ 1000 ਰੁਪਇਆ ਚੱਲਦੀ ਹੈ ਟਰੈਕਟਰ ਵਾਲੀ ਵਾਹੀ ਆ। ਵਾਹੀ? ਹਾਂਜੀ। ਤੇ ਬਿਜਾਈ? ਬਿਜਾਈ ਜਿਹੜੀ ਇਹਦੀ ਹੈਗੀ ਆ ਆਪਣਾ 3000 ਰੁਪਇਆ। 3000 ਕਿੱਲੇ ਦਾ। ਅੱਛਾ ਬਮਾਏ ਸੁਹਾਗਾ ਵਿੱਚ ਹੀ। ਅੱਛਾ, ਨਾਲ ਕਿਰਾਇਆ ਵੀ ਕਰ ਲੈਂਦੇ ਹੋ? ਨਾਲ ਕਿਰਾਏ ਦਾ। ਆ ਵੀ ਕਿਰਾਏ ਦਾ ਕੀਤਾ। ਅੱਛਾ, ਇਹ ਵੀ ਕਿਰਾਏ ਦਾ ਸੀ? ਇਹ ਵੀ ਕਿਰਾਏ ਦਾ ਕੀਤਾ। ਠੀਕ ਹੈ ਜੀ, ਥੈਂਕ ਯੂ। ਆਪਣੀ ਜਾਤੀ ਜ਼ਮੀਨ ਕੋਈ ਨਹੀਂ ਹੈਗੀ। ਅੱਛਾ। ਮਿਹਨਤ ਆਪਣੀ ਕਰਦੇ ਪਏ। ਮਿਹਨਤ ਕਰਦੇ ਹੋ ਤੁਸੀਂ? ਮਿਹਨਤ ਕਰਦੇ।
ਚਲੋ ਵਧੀਆ। ਟਰੈਕਟਰ ਆ ਗਏ ਤੇ ਟਰੈਕਟਰਾਂ ਨਾਲ ਤੁਹਾਨੂੰ ਫਰਕ ਨਹੀਂ ਪਿਆ? ਫਿਰ ਟਰੈਕਟਰ ਆਪਦਾ ਕੰਮ ਕਰਨ ਲੱਗ ਗਏ ਤੇ ਇਹਨਾਂ ਨੂੰ ਕੰਮ ਘੱਟ ਨਹੀਂ ਗਿਆ ਇਹਨਾਂ ਦਾ? ਇਹਨਾਂ ਦਾ ਕੰਮ ਬਹੁਤ ਆ ਜੇ ਕਰਨਾ ਹੋਵੇ ਤਾਂ। ਅੱਛਾ। ਇਹ ਮੁੱਕਦਾ ਹੀ ਨਹੀਂ। ਲੋਕੀ ਇੱਥੇ ਜਰਾ ਪੈਸੇ ਤੋਂ ਥੋੜੇ ਜਿਹੇ ਨਾ ਫਿਰ ਗੇੜੇ ਉਨੇ ਲਵਾਉਂਦੇ ਜਿੰਨੇ ਮਾਂ ਜਿਹੜੇ ਡਰੇਲ ਦੇ ਹੁੰਦੇ ਆ। ਅੱਛਾ ਜੀ। ਉਹ ਇਸ ਕਰਕੇ ਥੋੜਾ ਜਿਹਾ ਕੰਮ ਘਟਾਇਆ ਹੈ। ਜਿਹੜਾ ਪੈਸੇ ਦੇਵੇ ਨਗਦ ਉਹਦਾ ਕਰ ਦਈਦਾ। अब कुछ नहीं चलना बंदा। ਕਦੀ ਕਿਸਾਨ ਨੂੰ ਤੁਸੀਂ ਆਪਦੇ ਜਾਨਵਰਾਂ ਦੇ ਨਾਲ ਗੱਲਾਂ ਕਰਦੇ ਸੁਣਿਆ? ਜੇ ਨਹੀਂ ਸੁਣਿਆ ਤਾਂ ਅੱਜ ਸੁਣ ਲਓ। ਦੇਖੋ ਕਿਸਾਨ ਕਿਵੇਂ ਆਪਣੇ ਬਲਦਾਂ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦਾ। ਤੱਤਾ ਤੱਤਾ, ਪੈਰ ਪੈਰ, ਉੱਪਰ ਉੱਪਰ, ਹੇਠਾਂ ਹੇਠਾਂ, ਇਹ ਕਿਵੇਂ ਗੱਲਾਂ ਕਰਦਾ ਤੇ ਕਿਵੇਂ ਸਮਝਦੇ ਨੇ। ਦੇਖੋ ਸਾਰੀ ਸਟੋਰੀ। ਲੈਲਪੁਰ ਦਾ ਨਾਂ ਜੱਗੇ ਜੱਟ ਨਾਲ ਜੁੜਿਆ। ਜੱਗੇ ਮਾਰਿਆ ਲੈਲਪੁਰ ਡਾਕਾ। ਅੱਜ ਤੁਹਾਨੂੰ ਫਿਰ ਲੈਲਪੁਰ ਲੈ ਕੇ ਆਏ ਆ। ਲਹਿੰਦੇ ਪੰਜਾਬ ਦੇ ਲੈਲਪੁਰ ਦਾ ਇਹ ਪਿੰਡ ਆ ਚੀਚਾ। ਚੀਚਾ 254। ਚੀਚਾ ਪਿੰਡ ਫੈਸਲਾਬਾਦੋਂ ਤੁਰੀਏ ਤਾਂ ਉਕਾੜੇ ਤੇ ਸਮੁੰਦਰੀ ਨੂੰ ਜਿਹੜੀ ਸੜਕ ਜਾਂਦੀ ਆ ਉਹਦੇ ਬਿਲਕੁਲ ਉੱਪਰ ਆ। ਤਾਂ ਇਸ ਪਿੰਡ ਦੇ ਵਿੱਚ ਆਪਾਂ ਇਸ ਕਿਸਾਨ ਦੇ ਨਾਲ ਕਰਾਂਗੇ ਗੱਲਾਂ ਬਾਤਾਂ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਕਿਵੇਂ ਹੁੰਦੀ ਸੀ ਪੁਰਾਣੀ ਖੇਤੀ। ਨਾਲੇ ਕਣਕ ਬੀਜਾਂਗੇ ਤੇ ਫਿਰ ਮਾਰਾਂਗੇ ਸੁਹਾਗਾ। ਆਜੋ ਮੇਰੇ ਨਾਲ। ਸੁਣ ਕੁੱਕੜ ਦੀ ਬਾਂਗ ਨੂੰ ਜਾਗ ਪਏ ਕਿਸਾਨ, ਹੱਥੀਂ ਦੰਦਲ ਦਾਤੀਆਂ ਖੇਤਾਂ ਦੇ ਵੱਲ ਜਾਣ। ਚਿੜੀ ਚੂਕਦੀ ਟਹਿਣੀਏ ਨੈਣਾ ਵਿੱਚ ਖੁਮਾਰ, ਸਾਂ ਸਾਂ ਕਰਦੀ ਸਿਰਾਂ ਤੋਂ ਉੱਡ ਜਾਂਦੀ ਕੋਈ ਡਾਰ। ਅੱਜ ਦੇ ਤਕਨੀਕੀ ਯੁੱਗ ਦੇ ਵਿੱਚ ਕਿਸਾਨ ਟਰੈਕਟਰ ਲੈ ਕੇ ਸੈਂਕੜੇ ਏਕੜ ਪੈਲੀ ਵਾਹ ਕੇ ਸ਼ਾਮ ਨੂੰ ਘਰੇ ਆ ਜਾਂਦਾ ਹੈ। ਪਰ ਉਦੋਂ ਇੱਕ ਹੀ ਹਲ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਸਾਂ ਅੱਧਾ ਕਿੱਲਾ ਜ਼ਮੀਨ ਵਾਹੀ ਜਾਂਦੀ ਸੀ। ਆਜੋ ਦੇਖੋ ਤੁਸੀਂ ਕਿੰਨੇ ਪਿਆਰ ਦੇ ਨਾਲ ਕਿਸਾਨ ਬਲਦਾਂ ਨਾਲ ਗੱਲਾਂ ਕਰਦਾ। ਕਣਕ ਬੀਜਣ ਲਈ ਜ਼ਮੀਨ ਪਹਿਲਾਂ ਤਿਆਰ ਕੀਤੀ ਹੋਈ ਆ। ਤਾਂ ਡਰਿੱਲ ਦੇ ਨਾਲ 4 ਪੋਰੀਆਂ ਨੇ, 4 ਓਰਾਂ ਨੇ ਡਰਿੱਲ ਦੀਆਂ, ਉਹਦੇ ਨਾਲ ਕਣਕ ਬੀਜਦਾ ਪਿਆ ਵਾ। ਦੇਖੋ ਸਾਡੇ ਇਹ ਚੀਜ਼ਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ ਕਿਤੇ ਵੀ ਸਾਨੂੰ ਇਹ ਦੇਖਣ ਲਈ ਨਹੀਂ ਮਿਲਦਾ ਕਿ ਬਲਦਾਂ ਨਾਲ ਖੇਤੀ ਅੱਜ ਵੀ ਹੁੰਦੀ ਹੋਵੇ। ਤਾਂ ਡਰਿੱਲ ਤੋਂ ਬਾਅਦ ਕਣਕ ਕੇਰਨ ਤੋਂ ਬਾਅਦ ਸੁਹਾਗਾ ਫੇਰਿਆ ਜਾਊਗਾ। ਬਲਦਾਂ ਦੀ ਵਾਹੀ ਜਿਹੜੀ ਆ ਉਹ ਕਿੰਨੀ ਔਖੀ ਹੁੰਦੀ ਆ। ਜਿੱਥੇ ਪਸ਼ੂ ਔਖੇ ਹੁੰਦੇ ਉੱਥੇ ਨਾਲ ਕਿਸਾਨ ਨੂੰ ਵੀ ਜਿਹੜਾ ਹੈਗਾ ਪੂਰੀ ਮੁਸ਼ੱਕਤ ਕਰਨੀ ਪੈਂਦੀ ਆ। ਇਹ ਡਰਿੱਲ ਦੇ ਨਾਲ ਕਣਕ ਦੀ ਬਿਜਾਈ ਹੋ ਰਹੀ ਆ ਤੇ ਇਹ ਪਹਿਲਾਂ ਇਸੇ ਤਰੀਕੇ ਦੇ ਨਾਲ ਬਲਦਾਂ ਦੇ ਨਾਲ ਝੋਟਿਆਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ। ਤੇ ਜਿਹੜੇ ਕਿਸਾਨ ਆ ਉਹ ਸਵੇਰੇ ਤੜਕੇ ਉੱਠ ਕੇ ਕੁੱਕੜ ਦੀ ਬਾਂਗ ਦੇ ਨਾਲ ਕਿਸਾਨ ਉੱਠਦਾ ਸੀਗਾ ਤੇ ਆਪਣੇ ਖੇਤਾਂ 'ਚ ਜਾ ਕੇ ਵਾਹੀ ਕਰਦਾ ਸੀਗਾ। ਸੋ ਇਹ ਵੇਖੋ ਤੁਸੀਂ ਅੱਜ ਵੀ ਬੜੇ ਸਮਿਆਂ ਬਾਅਦ ਅੱਜ ਡਰਿੱਲ ਵੇਖਣ ਨੂੰ ਮਿਲੀ ਹੈ ਕਿ ਡਰਿੱਲ ਦੇ ਨਾਲ ਉਹ ਵੀ ਪਸ਼ੂਆਂ ਦੇ ਨਾਲ ਜਿਹੜੀ ਹੈਗੀ ਆ ਖੇਤੀ ਉਹ ਕਿਸਾਨ ਕਰ ਰਹੇ ਆ। ਕਿਸਾਨ ਆਪਣੇ ਪਸ਼ੂਆਂ ਦੇ ਨਾਲ ਜਿਹੜੀਆਂ ਗੱਲਾਂ ਕਰ ਰਿਹਾ, ਜਿਹੜਾ ਉਹਨਾਂ ਨੂੰ ਇਸ਼ਾਰੇ ਕਰ ਰਿਹਾ, ਇਹ ਰਮਜ਼ਾਂ ਜਿਹੜੀਆਂ ਕਿਸਾਨ ਦੀਆਂ ਸਿਰਫ ਉਹਦੀ ਪਸ਼ੂ ਸਮਝ ਸਕਦੇ ਆ। ਜਿਵੇਂ ਤੱਤਾ ਤੱਤਾ, ਪੈਰ ਪੈਰ, ਹੇਠਾਂ ਹੇਠਾਂ ਕਹੀ ਜਾਂਦਾ, ਕਦੀ ਕਹਿੰਦਾ ਉੱਪਰ ਚੱਲ, ਵੱਟ ਵਾਲੇ ਪਾਸੇ ਨਹੀਂ ਜਾਣਾ, ਵੱਟ ਤੋਂ ਥੱਲੇ ਕਿਵੇਂ ਰਹਿਣਾ, ਸਿੱਧਾ ਤੁਰਨਾ। ਠੀਕ ਹੈ ਜੀ। ਉੱਪਰਲੇ ਦੇ ਇਸ਼ਾਰੇ ਵੱਖਰੇ ਆ, ਹੇਠਲੇ ਬਲਦ ਯਾਨੀ ਖੱਬੇ ਪਾਸੇ ਵਾਲੇ ਦੇ ਵੱਖਰੇ ਆ, ਸੱਜੇ ਪਾਸੇ ਵਾਲੇ ਦੇ ਇਸ਼ਾਰੇ ਵੱਖਰੇ ਆ। ਜਦੋਂ ਉਹਨੂੰ ਇਸ਼ਾਰਾ ਕਰਦਾ ਤਾਂ ਉਹ ਬਲਦ ਆਪਦੇ ਵਾਲੇ ਪਾਸੇ ਖਿੱਚਦਾ। ਜਦੋਂ ਹੇਠਲੇ ਨੂੰ ਇਸ਼ਾਰਾ ਕਰਦਾ ਤਾਂ ਹੇਠਲਾ ਬਲਦ ਆਪਦੇ ਵਾਲੇ ਪਾਸੇ ਖਿੱਚਦਾ ਤੇ ਪਰਲਾ ਘੁੰਮ ਕੇ ਗੇੜਾ ਲੈ ਆਉਂਦਾ। ਪਰਲੇ ਬਲਦ ਨੂੰ ਉੱਪਰ ਵਾਲਾ, ਉੱਤੇ ਵਾਲਾ ਬਲਦ ਕਹਿੰਦੇ। ਜਿਹੜਾ ਤਗੜਾ ਬਲਦ ਹੁੰਦਾ ਜਾਂ ਸਿਆਣਾ ਬਲਦ ਹੁੰਦਾ ਉਹਨੂੰ ਉੱਤੇ ਵਾਲੇ ਪਾਸੇ ਲਾਉਂਦੇ ਆ, ਕਿਉਂਕਿ ਗੇੜਾ ਖੱਬੇ ਪਾਸੇ ਨੂੰ ਮੁੜਨਾ ਹੁੰਦਾ। ਇਸ ਕਰਕੇ ਸੱਜੇ ਪਾਸੇ ਜਿਹੜਾ ਬਲਦ ਲੱਗਦਾ ਉਹ ਤਗੜਾ ਬਲਦ ਜਿਹੜਾ ਹੁੰਦਾ ਜ਼ੋਰ 'ਚ ਉਹਨੂੰ ਲਾਉਂਦੇ ਆ। ਉਹਦਾ ਜ਼ੋਰ ਜ਼ਿਆਦਾ ਲੱਗਦਾ। ਜਦੋਂ ਉੱਤੋਂ ਦੀ ਘੁੰਮ ਕੇ ਆਉਂਦਾ ਉਹਨੂੰ ਘੇਰਾ ਵੀ ਜ਼ਿਆਦਾ ਪੈਂਦਾ, ਕਿਉਂਕਿ ਹੇਠਲੇ ਨੇ ਨਾਲ ਹੀ ਮੁੜ ਪੈਣਾ, ਉੱਪਰਲੇ ਨੇ ਉੱਪਰ ਦੀ ਘੁੰਮ ਕੇ ਉਹਨੂੰ ਘੇਰਾ ਵੀ ਜ਼ਿਆਦਾ ਪੈਣਾ। ਸੋ ਇਹ ਕਈ ਤਰ੍ਹਾਂ ਦੀਆਂ ਜਿਹੜੀਆਂ ਹੈਗੇ ਸੀ ਕੰਮਕਾਰ ਜਾਂ ਕਈ ਤਰ੍ਹਾਂ ਦੇ ਇਹਨਾਂ ਨੂੰ ਪਸ਼ੂਆਂ ਨੂੰ ਬੁਲਾਉਣ ਦੇ, ਪਸ਼ੂਆਂ ਨੂੰ ਸਮਝਾਉਣ ਦੇ ਕਈ ਸ਼ਬਦ ਸੀ ਉਹਨਾਂ ਸਮੇਂ ਜੋ ਸਾਰੇ ਹੁਣ ਗਵਾ ਚੁੱਕਿਆ। ਇਹ ਵੀਡੀਓ ਜਿਹੜੀ ਆ ਇਹ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਅਤੇ ਉਹਦੇ ਨਾਲ ਨਾਲ ਬਜ਼ੁਰਗਾਂ ਨੂੰ ਵੀ ਦਿਖਾਇਓ। ਆਪਦਾ ਪੁਰਾਣਾ ਪੰਜਾਬ ਦੇਖ ਕੇ ਉਹ ਖੁਸ਼ ਹੋਣਗੇ ਤੇ ਅੱਗੇ ਵੀ ਨਾਲ ਤੁਸੀਂ ਦੇਖੀ ਜਾਓ। ਅਖੀਰ ਤੇ ਆਪਾਂ ਇਸ ਵੀਰ ਨਾਲ ਗੱਲ ਵੀ ਕਰਾਂਗੇ ਕਿ ਇਹ ਦਿਹਾੜੀ 'ਚ ਕਿੰਨੀ ਪੈਲੀ ਵਾਹ ਲੈਂਦਾ, ਤਾਂ ਕੀ ਇਹ ਕਿਰਾਇਆ ਵੀ ਕਰਦਾ, ਜੇ ਕਿਰਾਇਆ ਕਰਦਾ ਹੈ ਤੇ ਉਹ ਕਿੰਨਾ ਆ, ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਬਸ ਤੁਸੀਂ ਮੇਰੇ ਨਾਲ ਜੁੜੇ ਰਹੋ ਅਖੀਰ ਤੱਕ। ਆਜੋ। ਜਿਵੇਂ ਹੁਣ ਦੇ ਤਕਨੀਕੀ ਯੁੱਗ ਦੇ ਵਿੱਚ ਡਰਿੱਲ ਨੂੰ ਉੱਚਾ ਨੀਵਾਂ ਕੀਤਾ ਜਾਂਦਾ ਹੈ, ਉਵੇਂ ਇਹ ਜਿਹੜੀਆਂ ਡਰਿੱਲਾਂ ਹੈ ਇਹਨਾਂ ਨੂੰ ਵੀ ਉੱਚਾ ਨੀਵਾਂ ਕਰਨ ਦੀ ਤਕਨੀਕ ਸੀ। ਕਿੰਨਾ ਕੁ ਫਾਲਾ ਤੁਸੀਂ ਥੱਲੇ, ਕਿੰਨੀ ਡੂੰਘੀ ਕਣਕ ਕੇਰਨੀ ਆ, ਕਿੰਨੀ ਉੱਚੀ ਰੱਖਣੀ ਆ,
ਜ਼ਮੀਨ ਜ਼ਿਆਦਾ ਗਿੱਲੀ ਹੈ ਤੇ ਉੱਚੀ ਰੱਖਣੀ ਹੈ, ਜੇ ਜਵੱਤਰ ਘੱਟ ਆ ਤੇ ਡੂੰਘਾ ਫਾਲਾ ਜਾਣਾ ਚਾਹੀਦਾ। ਇਹਦੀ ਸੈਟਿੰਗ ਜਿਹੜੀ ਆ ਉਹ ਵੀ ਦਿੱਤੀ ਹੋਈ ਸੀ। ਲਓ ਜੀ, ਕਿਸਾਨ ਨੇ ਡਰਿੱਲ ਲਈ ਜੇ ਖੋਲ ਤੇ ਡਰਿੱਲ ਬੰਦ ਕਰਕੇ ਹੁਣ ਇਹਨੇ ਰੇੜੇ ਤੇ ਲੱਦ ਲੈਣੀ ਆ। ਤੇ ਉਧਰੋਂ ਜਿਹੜਾ ਹੈਗਾ ਮਸਜਿਦ ਦੇ ਵਿੱਚੋਂ ਨਮਾਜ਼ ਪੜ੍ਹਨ ਦੀ ਆਵਾਜ਼ ਵੀ ਤੁਹਾਨੂੰ ਮੱਠੀ ਮੱਠੀ ਸੁਣਾਈ ਦਿੰਦੀ ਹੋਵੇਗੀ। ਕਿੰਨਾ ਸੋਹਣਾ ਦ੍ਰਿਸ਼ ਆ ਪੰਜਾਬ ਦਾ। ਕਿਤੇ ਗੁਰਦੁਆਰਿਆਂ ਚੋਂ ਸਾਡੇ ਪਾਠੀ ਸਾਹਿਬਾਨ ਬੋਲਦੇ ਨੇ, ਕਿਤੇ ਮੰਦਰਾਂ ਦੀ ਆਵਾਜ਼ ਆਉਂਦੀ ਹੈ, ਕਿਤੇ ਮਸਜਿਦਾਂ ਦੇ ਵਿੱਚੋਂ ਮੌਲਵੀ ਸਾਹਿਬ ਜਿਹੜਾ ਉਹ ਬੋਲ ਰਹੇ ਹੁੰਦੇ ਨੇ। ਤਾਂ ਇਹਨੇ ਹੁਣ ਰੇੜੇ ਤੇ ਲੱਦ ਲੈਣਾ ਤੇ ਫਿਰ ਪਾ ਲੈਣਾ ਸੁਹਾਗਾ। ਡਰਿੱਲ ਦੇ ਅਗਲੇ ਬੰਨੇ ਜਿਹੜੀ ਆ ਲੱਕੜ ਇਹਨੇ ਫੜੀ ਹੋਈ ਆ, ਇਹਨੂੰ ਬੇਲ ਕਹਿੰਦੇ ਆ। ਤੇ ਇਵੇਂ ਹਲ ਦਾ ਫਾਲਾ ਹੁੰਦਾ ਪਿੱਛੇ, ਤੇ ਉਹਦੀ ਬੇਲ ਜਿਹੜੀ ਆ ਉਹ ਅੱਗੇ ਪੰਜਾਲੀ ਦੇ ਵਿੱਚ ਫਸਾ ਕੇ ਤੇ ਉਹਨੂੰ ਬੰਨ੍ਹ ਦਿੱਤਾ ਜਾਂਦਾ ਰੱਸਿਆਂ ਦੇ ਨਾਲ। ਲਓ ਜੀ, ਇਹ ਸੁਹਾਗਾ ਹੈ, ਛੋਟਾ ਸੁਹਾਗਾ ਜਿਹੜਾ ਹੈਗਾ ਉਹ ਬਲਦਾਂ ਦੇ ਪਿੱਛੇ ਪਾ ਕੇ ਕਿਸਾਨ ਜਿਹੜੇ ਆ ਉਹ ਸੁਹਾਗਾ ਫੇਰਦੇ ਹੁੰਦੇ ਸੀ। ਇਹ ਪੰਜਾਲੀ ਬਲਦਾਂ ਨੂੰ ਪਾਈ ਹੋਈ ਆ, ਮੈਂ ਅਗਲੇ ਸਿਰੇ ਤੋਂ ਵੀ ਦਿਖਾਵਾਂਗਾ। ਤੇ ਇਹ ਹੁਣ ਰੱਸੇ ਪਾ ਕੇ ਦੋ ਕੰਨੀਆਂ ਤੇ ਸੁਹਾਗੇ ਤੇ ਆਹ ਦੇਖੋ ਇੰਜ ਰੱਸੇ ਪਾ ਕੇ ਇਹਨੂੰ ਬੰਨ੍ਹ ਦਿੱਤਾ ਜਾਂਦਾ ਸੀਗਾ। ਇਹ ਵਲ ਜਾਨੀ ਬਰਾਬਰ ਕਰਨ ਵਾਸਤੇ ਇਹ ਵਲ ਦਿੰਦੇ ਸੀ ਵੀ ਦੋਵੇਂ ਰੱਸੇ ਜਿਹੜੇ ਉਹ ਪ੍ਰੋਪਰ ਬਰਾਬਰ ਹੋ ਜਾਣ, ਤਾਂ ਕਿ ਵੱਧ ਘਾਟ ਜਿਹੜੀ ਹੈ ਨਾ ਉਹ ਨਾ ਹੋਵੇ। ਤਾਂ ਇਹ ਰੱਸੇ ਬਰਾਬਰ ਕਰਕੇ ਤੇ ਇਹ ਹੁਣ ਫੇਰ ਦੇਗਾ ਸੁਹਾਗਾ ਜਿਹੜੇ ਥਾਂ ਦੇ ਵਿੱਚ ਇਹਨੇ ਕਣਕ ਕੇਰੀ ਸੀ। ਤੇ ਆਜੋ ਤੁਸੀਂ ਅੱਗੇ ਦੇਖੋ, ਅੱਗੇ ਇਸ ਕਿਸਾਨ ਨਾਲ ਗੱਲ ਵੀ ਕਰਾਵਾਂਗੇ ਤੇ ਪੁੱਛਾਂਗੇ ਇਹਨੂੰ ਕਿ ਇੱਕ ਦਿਨ ਵਿੱਚ ਇਹਦੇ ਬਲਦ ਕਿੰਨੀ ਥਾਂ ਵਾਹ ਦਿੰਦੇ ਨੇ ਤੇ ਬਲਦਾਂ ਨੂੰ ਖਵਾਉਂਦਾ ਕੀ ਆ। ਉਹ ਸਾਰੀਆਂ ਗੱਲਾਂ ਅਖੀਰ ਤੇ ਹੋਣਗੀਆਂ। ਨਾਲ ਜੁੜੇ ਰਿਹਾ ਕਰੋ ਤੇ ਸ਼ੇਅਰ ਕਰਦੇ ਰਿਹਾ ਕਰੋ ਮਿੱਤਰੋ। ਕਿੰਨੀਆਂ ਸੋਹਣੀਆਂ ਚੀਜ਼ਾਂ ਉਸ ਪੁਰਾਤਨ ਪੰਜਾਬ ਦੀਆਂ, ਉਹਨਾਂ ਬਜ਼ੁਰਗਾਂ ਦੀਆਂ ਗੱਲਾਂ ਤੁਹਾਡੇ ਨਾਲ ਮੈਂ ਕਰਵਾਉਣਾ ਵਾ। ਅਖਾਰ ਹੋ ਗਈ ਕਰਮਾਂ ਵਾਲਿਆ। ਕਿਸਾਨ ਹੁਣ ਜਿਹੜੀ ਕਣਕ ਬੀਜੀ ਸੀ ਉਹਦੇ ਉੱਤੇ ਸੁਹਾਗਾ ਮਾਰ ਰਿਹਾ ਤੇ ਉਹਦੇ ਨਾਲ ਜਿਹੜੀ ਆ ਬਲਦਾਂ ਦੀ ਤੈਨੂੰ ਅੱਲਾ ਦਾ ਬੋਲੀ ਆ ਜਿਹਦੇ ਨਾਲ ਇਹਨਾਂ ਨੂੰ ਅੱਗੇ ਪਿੱਛੇ ਕਰਦੇ ਆ, ਉਹ ਨਾਲ ਉਹ ਬੋਲੀ ਬੋਲਦੇ ਆ। ਤਖਤਾ ਬਣੇ ਤਹਾਂ ਬਣੇ ਤੈਨੂੰ ਅੱਲਾ ਦਾ ਆਸਰਾ ਤਹਾਂ। ਦੇਖੋ ਕਿਵੇਂ ਕਿਸਾਨ ਦੀ ਬੋਲੀ ਜਿਹੜੀ ਆ ਉਹ ਪਸ਼ੂ ਸਮਝ ਜਾਂਦੇ ਆ। ਹਟ ਰੇ ਹਟ ਪੁੱਤ ਹਟ। ਜਿਵੇਂ ਕਹਿੰਦੇ ਨਾ, ਅੱਜ ਰੋ ਰਿਹਾ ਪੰਜਾਬ ਧਾਹਾਂ ਮਾਰ ਬੇਲੀਆ, ਮੁੱਕ ਗਈ ਤਰਿੰਜਣਾ ਚੋਂ ਚਰਖੇ ਦੀ ਘੂਕ, ਉਵੇਂ ਮੁੱਕੀ ਜਾਂਦਾ ਦਿਲਾਂ ਚੋਂ ਪਿਆਰ ਬੇਲੀਆ। ਸਾਈਡ ਤੇ ਹੋ ਜਾ, ਸਾਈਡ ਤੇ। ਪਸ਼ੂਆਂ ਦੇ ਨਾਲ ਜਿਹੜੀ ਵਾਹੀ ਆ ਹਟ ਹਟ ਉਰੇ ਪੁੱਤ ਕਿੰਨੀ ਔਖੀ ਹੁੰਦੀ ਸੀ। ਕਿਸ ਤਰੀਕੇ ਦੇ ਨਾਲ ਕਿਸਾਨ ਸਵੇਰੇ ਉੱਠ ਕੇ ਜਾ ਕੇ ਬਲਦਾਂ ਨਾਲ ਉਰੇ ਰੱਖ, ਤੈਨੂੰ ਖੈਰ ਹੋ ਗਈ ਸੋਹਣੇ ਲਾਲ ਨੂੰ। ਉਸ ਤੋਂ ਬਾਅਦ ਪਾਣੀ ਦੇ ਕੋਈ ਪ੍ਰਬੰਧ ਨਹੀਂ ਸੀ ਹੁੰਦੇ, ਜਾਂ ਬਰਸਾਤਾਂ ਤੇ ਆਸਰਾ ਹੁੰਦਾ ਸੀ ਤੇ ਜਾਂ ਖੂਹਾਂ ਦਾ ਆਸਰਾ ਕਿਸਾਨੀ ਨੂੰ ਹੁੰਦਾ ਸੀਗਾ। ਅੱਜ ਕੱਲ ਮੋਟਰਾਂ ਵੀ ਆ ਗਈਆਂ, ਟਰੈਕਟਰ ਵੀ ਆ ਗਏ, ਕਿਸਾਨੀ ਸੌਖੀ ਹੋ ਗਈ ਆ। ਇਹ ਪੁਰਾਣੀ ਕਿਸਾਨੀ ਦਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੁਰਾਣੇ ਕਿਸਾਨ ਜਿਹੜੇ ਆ ਉਹ ਕਿੰਨੀ ਮਿਹਨਤ ਕਰਦੇ ਹੁੰਦੇ ਸੀਗੇ ਤੇ ਕਿੰਨੀ ਮਿਹਨਤ ਕਰਨ ਤੋਂ ਬਾਅਦ ਰੋਟੀ ਉਹਨਾਂ ਦੇ ਬੱਚਿਆਂ ਨੂੰ ਨਸੀਬ ਹੁੰਦੀ ਸੀ। ਤਾਂ ਰੱਖ ਲਾ, ਤੈਨੂੰ ਅੱਲਾ ਦਾ ਆਸਰਾ ਤਹਾਂ। ਤੱਤਾ ਬਣੇ। ਸੋ ਇਹ ਆ ਉਹ ਪੁਰਾਣੀ ਖੇਤੀ ਕਰਨ ਦੇ ਤਰੀਕੇ ਜਿਹੜੇ ਤੁਹਾਨੂੰ ਅਸੀਂ ਦਿਖਾਏ ਆ। ਮੈਨੂੰ ਲੱਗਦਾ ਕਿ ਸਾਡਾ ਇਹ ਵੀ ਤੁਹਾਨੂੰ ਬਹੁਤ ਚੰਗਾ ਲੱਗਾ ਹੋਊਗਾ ਤੇ ਤੁਸੀਂ ਇਸ ਨੂੰ ਪੂਰਾ ਇੰਜੋਏ ਕੀਤਾ ਹੋਊਗਾ ਤੇ ਬੱਚਿਆਂ ਨੂੰ ਵੀ ਪਤਾ ਲੱਗਾ ਹੋਊਗਾ ਕਿ ਕਿਸਾਨ ਜਿਹੜੇ ਆ ਉਹ ਕਿਸ ਤਰੀਕੇ ਦੇ ਨਾਲ ਪੁਰਾਣੇ ਸਮਿਆਂ ਦੇ ਵਿੱਚ ਖੇਤੀ ਕਰਦੇ ਸੀ, ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ, ਤੇ ਕਿਵੇਂ ਉਹ ਕਣਕਾਂ ਬੀਜਦੇ ਸੀਗੇ। ਤੈਨੂੰ ਕਰਮਾਂ ਵਾਲਿਆ ਖੈਰ ਹੋ ਗਈ ਉਰੇ। ਕੱਲੀ ਕਣਕ ਹੀ ਨਹੀਂ, ਜਦੋਂ ਕਿਤੇ ਝੋਨੇ ਦੀ ਫਸਲ ਜਦੋਂ ਬੀਜੀ ਜਾਂਦੀ ਸੀ ਉਦੋਂ ਜਿਹੜਾ ਰਫੱਡ ਮਾਰੀਦਾ ਸੀ, ਕੱਦੂ ਕਰੀਦਾ ਸੀ, ਉਹ ਵੀ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਹੀ ਕਿਸਾਨ ਸੁਹਾਗਾ ਉਹਦੇ ਚ ਮਾਰਦੇ ਸੀ, ਹਲ ਮਾਰਦੇ ਸੀਗੇ। ਤੇ ਅੱਜ ਕਣਕ ਦੀ ਬਿਜਾਈ ਆ, ਸੋ ਤੁਸੀਂ ਦੇਖਿਆ ਕਰਮਾਂ ਵਾਲਿਆ ਤਹਾਂ ਉਹਨੇ ਆਪਣਾ ਸੁਹਾਗਾ ਜਿਹੜਾ ਉਹ ਫਾਈਨਲ ਕਰ ਲਿਆ। ਆ ਜਾ ਉਰੇ। ਕਿੰਨੇ ਸਬਰ ਦੇ ਨਾਲ ਦੇਖੋ ਤੁਸੀਂ, ਪਸ਼ੂ ਜਿਹੜੇ ਆ ਉਹਨਾਂ ਨੂੰ ਪਤਾ ਹੈ ਕਿ ਸਾਰਾ ਕੰਮ ਮੁਕਾ ਕੇ ਹੀ ਸਾਨੂੰ ਜਿਹੜਾ ਹੈਗਾ ਵੇਲ ਮਿਲਣੀ ਆ, ਛੁੱਟੀ ਮਿਲਣੀ ਆ। ਤਾਂ ਇਹ ਕਿਸਾਨ ਜਿਹੜੇ ਆ ਇੱਕ ਵੱਖਰੀ ਕਿਸਮ ਦੀ ਖੁਰਾਕ ਵੀ ਇਹਨਾਂ ਨੂੰ ਦਿੰਦੇ ਆ। ਜਿਵੇਂ ਜਿਵੇਂ ਮੌਸਮ ਬਦਲਦਾ ਉਵੇਂ ਉਵੇਂ ਇਹਨਾਂ ਬਲਦਾਂ ਨੂੰ ਤੇਲ ਜਾਂ ਹੋਰ ਵੱਖਰੀਆਂ ਵੱਖਰੀਆਂ ਕੌੜੀਆਂ ਕਸੈਲੀਆਂ ਚੀਜ਼ਾਂ ਵੀ ਦਿੰਦੇ ਆ ਤਾਂ ਕਿ ਇਹਨਾਂ 'ਚ ਤਾਕਤ ਬਣੀ ਰਵੇ। ਹੁਣ ਕਰਦੇ ਕਿਸਾਨ ਨਾਲ ਗੱਲ ਤੇ ਆਜੋ ਸੁਣੋ ਤੁਸੀਂ ਕਿਸਾਨ ਕੀ ਕਹਿੰਦਾ, ਕਿੰਨੀ ਇਹਨਾਂ ਤੋਂ ਆਮਦਨ ਆ ਤੇ ਕਿੰਨੀ ਪੈਲੀ ਵਾਹੁੰਦਾ। ਆਜੋ ਸੁਣੋ। 45। ਅੱਛਾ, ਤੇ ਇਹਦੇ ਸਾਈਡਾਂ ਤੇ ਕਿੱਲੀਆਂ ਹੀ ਠੋਕੀਆਂ ਉਹਨਾਂ ਨੂੰ ਅਰਲੀਆਂ ਅਰਲੀ ਕਹਿੰਦੇ ਜੀ। ਹਾਂਜੀ। ਅੱਛਾ ਅੱਛਾ, ਚਲੋ ਲਾ ਬਸ ਖੋਲ ਲਓ ਤੁਸੀਂ। ਅੱਲਾ ਵਾਰਸ। ਤੇ ਸਾਰੇ ਦਿਨ ਚ ਕਿਸਾਨ ਜੇ ਹਲ ਵਾਵੇ ਤੇ ਕਿੰਨੀ ਪੈਲੀ ਵਾਹ ਲੈਂਦਾ? ਆ ਡਰਿਲ ਦਾ ਕਿ ਜਾਂ ਨਹੀਂ, ਇਕੱਲਾ ਹਲ?
ਹਲ ਕਿੱਲਾ ਬਾਲ ਲੈਂਦਾ ਬੰਦਾ। 1 ਕਿੱਲਾ ਵਗ ਜਾਂਦਾ? ਹਾਂਜੀ, ਕਿੱਲਾ ਬਾਹ ਕੇ ਸੁਹਾਗ ਲੈਂਦਾ। ਤੇ ਪਸ਼ੂ ਥੱਕਦੇ ਨਹੀਂ ਜੀ? ਥੱਕਦੇ ਇਹਨਾਂ ਨੂੰ ਗੁਜ਼ਾਰ ਵੀ ਫਿਰ ਪੂਰੀ ਦੇਣੀ ਪੈਂਦੀ ਹੈ ਨਾ। ਅੱਛਾ ਜੀ। ਹਾਂਜੀ ਤੇ ਖੁਰਾਕ ਦੂਜੇ ਪਸ਼ੂਆਂ ਨੂੰ ਵੱਖਰੀ ਦਿੰਦੇ ਹੋ? ਹਾਂਜੀ, ਇਹਨਾਂ ਨੂੰ ਇਹ ਆਪਣਾ ਘੇ ਦੇਈਦਾ, ਵਿੱਚ ਹਾਲੋਂ ਪਾ ਕੇ ਤੇ ਕਾੜ ਕੇ ਗੁੜ ਪਾ ਕੇ ਦੇਈਦਾ। ਅੱਛਾ, ਹਾਂਜੀ। ਇਹ ਦੂਜੇ ਪਸ਼ੂਆਂ ਨੂੰ ਵੱਖਰਾ ਦਿੰਦੇ ਹੋ ਰਸਮ? ਹਾਂ, ਜੋ ਉਹਨਾਂ ਨੂੰ ਦੂਸਰਾ ਉਹਦੀ ਮੰਮਣੀ ਹੁੰਦੀ ਆ ਜਾਂ ਆਪਣਾ ਖਾਲ ਬੰਡਾ ਜੇ ਉਹ। ਤੇ ਤੁਸੀਂ ਇਹਨਾਂ ਨਾਲ ਕਿੰਨੀ ਥਾਂ ਵਾਹੁੰਦੇ ਹੋ ਹਰ ਸਾਲ? ਹਰ ਸਾਲ ਤਾਂ ਮਾਸ਼ਾਅੱਲਾ ਇਹਨਾਂ ਦਾ ਅਸੀਂ ਤਾਂ ਕਿੱਲਿਆਂ ਦੇ ਕਿੱਲੇ ਘੇਰ ਲਈ ਦੇ ਕਣਕ ਦੇ। ਅੱਛਾ ਜੀ। ਅੱਜ ਵੀ 6-7 ਕਨਾਲ ਥਾਂ ਘੇਰਿਆ, ਉਹਦਾ ਕਿੱਲਾ ਵੀ ਘੇਰ ਲਈਦਾ, 2 ਕਿੱਲੇ ਵੀ ਕੱਢ ਲਈਦੇ ਇੱਕ ਜਗ੍ਹਾ ਹੋਵੇ ਤਾਂ। ਅੱਛਾ, ਕਿਰਾਏ ਤੇ ਕਰਦੇ ਹੋ ਕਿ ਆਪਦੀ ਵਾਹੁੰਦੇ ਹੋ? ਆਪਣੀ ਵੀ ਵਾਹੁੰਦੇ ਆ ਤੇ ਕਿਰਾਏ ਤੇ ਵੀ ਕਰਦੇ ਆ। ਕਿਰਾਇਆ ਕੀ ਰੇਟ ਲੈਂਦੇ ਹੋ ਕਿੱਲਾ ਜੇ ਵਾਹੁੰਦੇ ਹੋ ਤਾਂ ਬੀਜਦੇ ਹੋ ਤਾਂ? ਕਿੱਲੇ ਦੀ 1000 ਰੁਪਇਆ, ਆਪਣਾ ਵਿਗੇ ਦੀ 1000 ਰੁਪਇਆ ਚੱਲਦੀ ਹੈ, ਟਰੈਕਟਰ ਵਾਲੀ ਵਾਈ ਆ। ਵਾਹੀ ਹਾਂਜੀ। ਤੇ ਬਿਜਾਈ? ਬਿਜਾਈ ਜਿਹੜੀ ਇਹਦੀ ਹੈਗੀ ਆ ਆਪਣਾ 3000 ਰੁਪਇਆ। 3000? 3000 ਕਿੱਲੇ ਦਾ। ਅੱਛਾ ਅੱਛਾ। ਬਮਾਏ ਸੁਹਾਗਾ ਵਿੱਚ ਹੀ। ਅੱਛਾ, ਨਾਲ ਕਿਰਾਇਆ ਵੀ ਕਰ ਲੈਂਦੇ ਹੋ? ਨਾਲ ਕਿਰਾਏ ਦਾ ਆ ਵੀ ਕਿਰਾਏ ਦਾ ਕੀਤਾ। ਅੱਛਾ, ਇਹ ਵੀ ਕਿਰਾਏ ਦਾ ਸੀ? ਇਹ ਵੀ ਕਿਰਾਏ ਦਾ ਕੀਤਾ। ਚਲੋ ਠੀਕ ਹੈ ਜੀ, ਥੈਂਕ ਯੂ। ਆਪਣੀ ਜਾਤੀ ਜ਼ਮੀਨ ਕੋਈ ਨਹੀਂ ਹੈਗੀ। ਅੱਛਾ ਅੱਛਾ, ਮਿਹਨਤ ਆਪਣੀ ਕਰਦੇ ਪਏ। ਮਿਹਨਤ ਕਰਦੇ ਹੋ ਤੁਸੀਂ? ਮਿਹਨਤ ਕਰਦੇ। ਚਲੋ ਵਧੀਆ। ਟਰੈਕਟਰ ਆ ਗਏ ਤੇ ਟਰੈਕਟਰਾਂ ਨਾਲ ਤੁਹਾਨੂੰ ਫਰਕ ਨਹੀਂ ਪਿਆ? ਫਿਰ ਟਰੈਕਟਰ ਆਪਦਾ ਕੰਮ ਕਰਨ ਲੱਗ ਗਏ ਤੇ ਇਹਨਾਂ ਨੂੰ ਕੰਮ ਘੱਟ ਨਹੀਂ ਗਿਆ ਇਹਨਾਂ ਦਾ? ਇਹਨਾਂ ਦਾ ਕੰਮ ਬਹੁਤ ਆ ਜੇ ਕਰਨਾ ਹੋਵੇ ਤਾਂ। ਅੱਛਾ। ਮੁੱਕਦਾ ਹੀ ਨਹੀਂ। ਲੋਕੀ ਇੱਥੇ ਜਰਾ ਪੈਸੇ ਤਾਂ ਥੋੜੇ ਨਾ ਫਿਰ ਗੇੜੇ ਉਨੇ ਲਵਾਉਂਦੇ ਜਿੰਨੇ ਮਾਂ ਜਿਹੜੇ ਡਰੇਲ ਦੇ ਹੁੰਦੇ ਆ। ਅੱਛਾ ਜੀ। ਇਸ ਕਰਕੇ ਥੋੜਾ ਜਿਹਾ ਕੰਮ ਘਟਾਇਆ ਹੈ। ਜਿਹੜਾ ਪੈਸੇ ਦੇਵੇ ਨਗਦ ਉਹਦਾ ਕਰ ਦਈਦਾ। ਉਹ ਕੁਛ ਨਹੀਂ ਕਹਿੰਦਾ ਬੰਦਾ। ਕਦੀ ਕਿਸਾਨ ਨੂੰ ਤੁਸੀਂ ਆਪਦੇ ਜਾਨਵਰਾਂ ਦੇ ਨਾਲ ਗੱਲਾਂ ਕਰਦੇ ਸੁਣਿਆ? ਜੇ ਨਹੀਂ ਸੁਣਿਆ ਤਾਂ ਅੱਜ ਸੁਣ ਲਓ। ਦੇਖੋ ਕਿਸਾਨ ਕਿਵੇਂ ਆਪਣੇ ਬਲਦਾਂ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦਾ। ਤੱਤਾ ਤੱਤਾ, ਪੈਰ ਪੈਰ, ਉੱਪਰ ਉੱਪਰ, ਹੇਠਾਂ ਹੇਠਾਂ, ਇਹ ਕਿਵੇਂ ਗੱਲਾਂ ਕਰਦਾ ਤੇ ਕਿਵੇਂ ਸਮਝਦੇ ਨੇ। ਦੇਖੋ ਸਾਰੀ ਸਟੋਰੀ। ਲੈਲਪੁਰ ਦਾ ਨਾਂ ਜੱਗੇ ਜੱਟ ਨਾਲ ਜੁੜਿਆ। ਜੱਗੇ ਮਾਰਿਆ ਲੈਲਪੁਰ ਡਾਕਾ। ਅੱਜ ਤੁਹਾਨੂੰ ਫਿਰ ਲੈਲਪੁਰ ਲੈ ਕੇ ਆਏ ਆ। ਲਹਿੰਦੇ ਪੰਜਾਬ ਦੇ ਲੈਲਪੁਰ ਦਾ ਇਹ ਪਿੰਡ ਆ ਚੀਚਾ। ਚੀਚਾ 254। ਚੀਚਾ ਪਿੰਡ ਫੈਸਲਾਬਾਦੋਂ ਤੁਰੀਏ ਤਾਂ ਉਕਾੜੇ ਤੇ ਸਮੁੰਦਰੀ ਨੂੰ ਜਿਹੜੀ ਸੜਕ ਜਾਂਦੀ ਆ ਉਹਦੇ ਬਿਲਕੁਲ ਉੱਪਰ ਆ। ਤਾਂ ਇਸ ਪਿੰਡ ਦੇ ਵਿੱਚ ਆਪਾਂ ਇਸ ਕਿਸਾਨ ਦੇ ਨਾਲ ਕਰਾਂਗੇ ਗੱਲਾਂ ਬਾਤਾਂ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਕਿਵੇਂ ਹੁੰਦੀ ਸੀ ਪੁਰਾਣੀ ਖੇਤੀ। ਨਾਲੇ ਕਣਕ ਬੀਜਾਂਗੇ ਤੇ ਫਿਰ ਮਾਰਾਂਗੇ ਸੁਹਾਗਾ। ਆਜੋ ਮੇਰੇ ਨਾਲ। ਸੁਣ ਕੁੱਕੜ ਦੀ ਬਾਂਗ ਨੂੰ ਜਾਗ ਪਏ ਕਿਸਾਨ, ਹੱਥੀਂ ਦੰਦਲ ਦਾਤੀਆਂ ਖੇਤਾਂ ਦੇ ਵੱਲ ਜਾਣ। ਚਿੜੀ ਚੂਕਦੀ ਟਹਿਣੀਏ ਨੈਣਾ ਵਿੱਚ ਖੁਮਾਰ, ਸਾਂ ਸਾਂ ਕਰਦੀ ਸਿਰਾਂ ਤੋਂ ਉੱਡ ਜਾਂਦੀ ਕੋਈ ਡਾਰ। ਅੱਜ ਦੇ ਤਕਨੀਕੀ ਯੁੱਗ ਦੇ ਵਿੱਚ ਕਿਸਾਨ ਟਰੈਕਟਰ ਲੈ ਕੇ ਸੈਂਕੜੇ ਏਕੜ ਪੈਲੀ ਵਾਹ ਕੇ ਸ਼ਾਮ ਨੂੰ ਘਰੇ ਆ ਜਾਂਦਾ ਹੈ। ਪਰ ਉਦੋਂ ਇੱਕ ਹੀ ਹਲ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਸਾਂ ਅੱਧਾ ਕਿੱਲਾ ਜ਼ਮੀਨ ਵਾਹੀ ਜਾਂਦੀ ਸੀ। ਆਜੋ ਦੇਖੋ ਤੁਸੀਂ ਕਿੰਨੇ ਪਿਆਰ ਦੇ ਨਾਲ ਕਿਸਾਨ ਬਲਦਾਂ ਨਾਲ ਗੱਲਾਂ ਕਰਦਾ। ਕਣਕ ਬੀਜਣ ਲਈ ਜ਼ਮੀਨ ਪਹਿਲਾਂ ਤਿਆਰ ਕੀਤੀ ਹੋਈ ਆ। ਤਾਂ ਡਰਿੱਲ ਦੇ ਨਾਲ 4 ਪੋਰੀਆਂ ਨੇ, 4 ਔਰਾਂ ਨੇ ਡਰਿੱਲ ਦੀਆਂ, ਉਹਦੇ ਨਾਲ ਕਣਕ ਬੀਜਦਾ ਪਿਆ ਵਾ। ਦੇਖੋ ਸਾਡੇ ਇਹ ਚੀਜ਼ਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ ਕਿਤੇ ਵੀ ਸਾਨੂੰ ਇਹ ਦੇਖਣ ਲਈ ਨਹੀਂ ਮਿਲਦਾ ਕਿ ਬਲਦਾਂ ਨਾਲ ਖੇਤੀ ਅੱਜ ਵੀ ਹੁੰਦੀ ਹੋਵੇ। ਤਾਂ ਡਰਿੱਲ ਤੋਂ ਬਾਅਦ ਕਣਕ ਕੇਰਨ ਤੋਂ ਬਾਅਦ ਸੁਹਾਗਾ ਫੇਰਿਆ ਜਾਊਗਾ। ਬਲਦਾਂ ਦੀ ਵਾਹੀ ਜਿਹੜੀ ਆ ਉਹ ਕਿੰਨੀ ਔਖੀ ਹੁੰਦੀ ਆ। ਜਿੱਥੇ ਪਸ਼ੂ ਔਖੇ ਹੁੰਦੇ ਉੱਥੇ ਨਾਲ ਕਿਸਾਨ ਨੂੰ ਵੀ ਜਿਹੜਾ ਹੈਗਾ ਪੂਰੀ ਮੁਸ਼ੱਕਤ ਕਰਨੀ ਪੈਂਦੀ ਆ। ਇਹ ਡਰਿੱਲ ਦੇ ਨਾਲ ਕਣਕ ਦੀ ਬਿਜਾਈ ਹੋ ਰਹੀ ਆ ਤੇ ਇਹ ਪਹਿਲਾਂ ਇਸੇ ਤਰੀਕੇ ਦੇ ਨਾਲ ਬਲਦਾਂ ਦੇ ਨਾਲ ਝੋਟਿਆਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ। ਤੇ ਜਿਹੜੇ ਕਿਸਾਨ ਆ ਉਹ ਸਵੇਰੇ ਤੜਕੇ ਉੱਠ ਕੇ ਕੁੱਕੜ ਦੀ ਬਾਂਗ ਦੇ ਨਾਲ ਕਿਸਾਨ ਉੱਠਦਾ ਸੀਗਾ ਤੇ ਆਪਣੇ ਖੇਤਾਂ 'ਚ ਜਾ ਕੇ ਵਾਹੀ ਕਰਦਾ ਸੀਗਾ। ਸੋ ਇਹ ਵੇਖੋ ਤੁਸੀਂ ਅੱਜ ਵੀ ਬੜੇ ਸਮਿਆਂ ਬਾਅਦ ਅੱਜ ਡਰਿੱਲ ਵੇਖਣ ਨੂੰ ਮਿਲੀ ਹੈ ਕਿ ਡਰਿੱਲ ਦੇ ਨਾਲ ਉਹ ਵੀ ਪਸ਼ੂਆਂ ਦੇ ਨਾਲ ਜਿਹੜੀ ਹੈਗੀ ਆ ਖੇਤੀ ਉਹ ਕਿਸਾਨ ਕਰ ਰਹੇ ਆ। ਕਿਸਾਨ ਆਪਣੇ ਪਸ਼ੂਆਂ ਦੇ ਨਾਲ ਜਿਹੜੀਆਂ ਗੱਲਾਂ ਕਰ ਰਿਹਾ, ਜਿਹੜਾ ਉਹਨਾਂ ਨੂੰ ਇਸ਼ਾਰੇ ਕਰ ਰਿਹਾ, ਇਹ ਰਮਜ਼ਾਂ ਜਿਹੜੀਆਂ ਕਿਸਾਨ ਦੀਆਂ ਸਿਰਫ ਉਹਦੇ ਪਸ਼ੂ ਸਮਝ ਸਕਦੇ ਆ। ਜਿਵੇਂ ਤੱਤਾ ਤੱਤਾ, ਪੈਰ ਪੈਰ, ਹੇਠਾਂ ਹੇਠਾਂ ਕਹੀ ਜਾਂਦਾ, ਕਦੀ ਕਹਿੰਦਾ ਉੱਪਰ ਚੱਲ, ਵੱਟ ਵਾਲੇ ਪਾਸੇ ਨਹੀਂ ਜਾਣਾ, ਵੱਟ ਤੋਂ ਥੱਲੇ ਕਿਵੇਂ ਰਹਿਣਾ, ਸਿੱਧਾ ਤੁਰਨਾ। ਠੀਕ ਹੈ ਜੀ। ਉੱਪਰਲੇ ਦੇ ਇਸ਼ਾਰੇ ਵੱਖਰੇ ਆ, ਹੇਠਲੇ ਬਲਦ ਯਾਨੀ ਖੱਬੇ ਪਾਸੇ ਵਾਲੇ ਦੇ ਵੱਖਰੇ ਆ, ਸੱਜੇ ਪਾਸੇ ਵਾਲੇ ਦੇ ਇਸ਼ਾਰੇ ਵੱਖਰੇ ਆ। ਜਦੋਂ ਉਹਨੂੰ ਇਸ਼ਾਰਾ ਕਰਦਾ ਤਾਂ ਉਹ ਬਲਦ ਆਪਦੇ ਵਾਲੇ ਪਾਸੇ ਖਿੱਚਦਾ, ਜਦੋਂ ਹੇਠਲੇ ਨੂੰ ਇਸ਼ਾਰਾ ਕਰਦਾ ਤਾਂ ਹੇਠਲਾ ਬਲਦ ਆਪਦੇ ਵਾਲੇ ਪਾਸੇ ਖਿੱਚਦਾ ਤੇ ਪਰਲਾ ਘੁੰਮ ਕੇ
ਗੇੜਾ ਲੈ ਆਉਂਦਾ। ਪਰਲੇ ਬਲਦ ਨੂੰ ਉੱਪਰ ਵਾਲਾ, ਉੱਤੇ ਵਾਲਾ ਬਲਦ ਕਹਿੰਦੇ। ਜਿਹੜਾ ਤਗੜਾ ਬਲਦ ਹੁੰਦਾ ਹੈ ਜਾਂ ਸਿਆਣਾ ਬਲਦ ਹੁੰਦਾ, ਉਹਨੂੰ ਉੱਤੇ ਵਾਲੇ ਪਾਸੇ ਲਾਉਂਦੇ ਆ, ਕਿਉਂਕਿ ਗੇੜਾ ਖੱਬੇ ਪਾਸੇ ਨੂੰ ਮੁੜਨਾ ਹੁੰਦਾ। ਇਸ ਕਰਕੇ ਸੱਜੇ ਪਾਸੇ ਜਿਹੜਾ ਬਲਦ ਲੱਗਦਾ, ਉਹ ਤਗੜਾ ਬਲਦ ਜਿਹੜਾ ਹੁੰਦਾ ਜ਼ੋਰ 'ਚ ਉਹਨੂੰ ਲਾਉਂਦੇ ਆ। ਉਹਦਾ ਜ਼ੋਰ ਜ਼ਿਆਦਾ ਲੱਗਦਾ। ਜਦੋਂ ਉੱਤੋਂ ਦੀ ਘੁੰਮ ਕੇ ਆਉਂਦਾ, ਉਹਨੂੰ ਘੇਰਾ ਵੀ ਜ਼ਿਆਦਾ ਪੈਂਦਾ, ਕਿਉਂਕਿ ਹੇਠਲੇ ਨੇ ਨਾਲ ਹੀ ਮੁੜ ਪੈਣਾ, ਉੱਪਰਲੇ ਨੇ ਉੱਪਰ ਦੀ ਘੁੰਮ ਕੇ ਉਹਨੂੰ ਘੇਰਾ ਵੀ ਜ਼ਿਆਦਾ ਪੈਣਾ। ਸੋ ਇਹ ਕਈ ਤਰ੍ਹਾਂ ਦੀਆਂ ਜਿਹੜੀਆਂ ਹੈਗੇ ਸੀ ਕੰਮਕਾਰ, ਜਾਂ ਕਈ ਤਰ੍ਹਾਂ ਦੇ ਇਹਨਾਂ ਨੂੰ ਪਸ਼ੂਆਂ ਨੂੰ ਬੁਲਾਉਣ ਦੇ, ਪਸ਼ੂਆਂ ਨੂੰ ਸਮਝਾਉਣ ਦੇ ਕਈ ਸ਼ਬਦ ਸੀ ਉਹਨਾਂ ਸਮੇਂ, ਜੋ ਸਾਰੇ ਹੁਣ ਗਵਾਚ ਚੁੱਕੇ ਆ। ਇਹ ਵੀਡੀਓ ਜਿਹੜੀ ਆ, ਇਹ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ, ਅਤੇ ਉਹਦੇ ਨਾਲ ਨਾਲ ਬਜ਼ੁਰਗਾਂ ਨੂੰ ਵੀ ਦਿਖਾਇਓ। ਆਪਦਾ ਪੁਰਾਣਾ ਪੰਜਾਬ ਦੇਖ ਕੇ ਉਹ ਖੁਸ਼ ਹੋਣਗੇ, ਤੇ ਅੱਗੇ ਵੀ ਨਾਲ ਤੁਸੀਂ ਦੇਖੀ ਜਾਓ। ਅਖੀਰ ਤੇ ਆਪਾਂ ਇਸ ਵੀਰ ਨਾਲ ਗੱਲ ਵੀ ਕਰਾਂਗੇ ਕਿ ਇਹ ਦਿਹਾੜੀ 'ਚ ਕਿੰਨੀ ਪੈਲੀ ਵਾਹ ਲੈਂਦਾ, ਤਾਂ ਕੀ ਇਹ ਕਿਰਾਇਆ ਵੀ ਕਰਦਾ, ਜੇ ਕਿਰਾਇਆ ਕਰਦਾ ਹੈ ਤੇ ਉਹ ਕਿੰਨਾ ਆ, ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਬਸ ਤੁਸੀਂ ਮੇਰੇ ਨਾਲ ਜੁੜੇ ਰਹੋ ਅਖੀਰ ਤੱਕ। ਆ ਜਾਓ। ਆ ਜਿਵੇਂ ਹੁਣ ਦੇ ਤਕਨੀਕੀ ਯੁੱਗ ਦੇ ਵਿੱਚ ਡਰਿੱਲ ਨੂੰ ਉੱਚਾ ਨੀਵਾਂ ਕੀਤਾ ਜਾਂਦਾ ਹੈ, ਉਵੇਂ ਇਹ ਜਿਹੜੀਆਂ ਡਰਿੱਲਾਂ ਹੈ ਇਹਨਾਂ ਨੂੰ ਵੀ ਉੱਚਾ ਨੀਵਾਂ ਕਰਨ ਦੀ ਤਕਨੀਕ ਸੀ। ਕਿੰਨਾ ਕੁ ਫਾਲਾ ਤੁਸੀਂ ਥੱਲੇ, ਕਿੰਨੀ ਡੂੰਘੀ ਕਣਕ ਕੇਰਨੀ ਆ, ਕਿੰਨੀ ਉੱਚੀ ਰੱਖਣੀ ਆ, ਜ਼ਮੀਨ ਜ਼ਿਆਦਾ ਗਿੱਲੀ ਹੈ ਤਾਂ ਉੱਚੀ ਰੱਖਣੀ ਆ, ਜੇ ਜਵੱਤਰ ਘੱਟ ਆ ਤਾਂ ਡੂੰਘਾ ਫਾਲਾ ਜਾਣਾ ਚਾਹੀਦਾ। ਇਹਦੀ ਸੈਟਿੰਗ ਜਿਹੜੀ ਆ ਉਹ ਵੀ ਦਿੱਤੀ ਹੋਈ ਸੀ। ਲਓ ਜੀ, ਕਿਸਾਨ ਨੇ ਡਰਿੱਲ ਲਈ ਜੇ ਖੋਲ, ਤੇ ਡਰਿੱਲ ਬੰਦ ਕਰਕੇ ਹੁਣ ਇਹਨੇ ਰੇੜੇ ਤੇ ਲੱਦ ਲੈਣੀ ਆ। ਤੇ ਉਧਰੋਂ ਜਿਹੜਾ ਹੈਗਾ ਮਸਜਿਦ ਦੇ ਵਿੱਚੋਂ ਨਮਾਜ਼ ਪੜ੍ਹਨ ਦੀ ਆਵਾਜ਼ ਵੀ ਤੁਹਾਨੂੰ ਮੱਠੀ ਮੱਠੀ ਸੁਣਾਈ ਦਿੰਦੀ ਹੋਵੇਗੀ। ਕਿੰਨਾ ਸੋਹਣਾ ਦ੍ਰਿਸ਼ ਆ ਪੰਜਾਬ ਦਾ। ਕਿਤੇ ਗੁਰਦੁਆਰਿਆਂ 'ਚੋਂ ਸਾਡੇ ਪਾਠੀ ਸਾਹਿਬਾਨ ਬੋਲਦੇ ਨੇ, ਕਿਤੇ ਮੰਦਰਾਂ ਦੀ ਆਵਾਜ਼ ਆਉਂਦੀ ਹੈ, ਕਿਤੇ ਮਸਜਿਦਾਂ ਦੇ ਵਿੱਚੋਂ ਮੌਲਵੀ ਸਾਹਿਬ ਜਿਹੜਾ ਉਹ ਬੋਲ ਰਹੇ ਹੁੰਦੇ ਨੇ। ਤਾਂ ਇਹਨੇ ਹੁਣ ਰੇੜੇ ਤੇ ਲੱਦ ਲੈਣਾ ਤੇ ਫਿਰ ਪਾ ਲੈਣਾ ਸੁਹਾਗਾ। ਡਰਿੱਲ ਦੇ ਅਗਲੇ ਬੰਨੇ ਜਿਹੜੀ ਆ ਲੱਕੜ ਇਹਨੇ ਫੜੀ ਹੋਈ ਆ, ਇਹਨੂੰ ਬੇਲ ਕਹਿੰਦੇ ਆ। ਤੇ ਇਵੇਂ ਹਲ ਦਾ ਫਾਲਾ ਹੁੰਦਾ ਪਿੱਛੇ, ਤੇ ਉਹਦੀ ਬੇਲ ਜਿਹੜੀ ਆ ਉਹ ਅੱਗੇ ਪੰਜਾਲੀ ਦੇ ਵਿੱਚ ਫਸਾ ਕੇ ਤੇ ਉਹਨੂੰ ਬੰਨ੍ਹ ਦਿੱਤਾ ਜਾਂਦਾ ਰੱਸਿਆਂ ਦੇ ਨਾਲ। ਲਓ ਜੀ, ਇਹ ਸੁਹਾਗਾ ਹੈ, ਛੋਟਾ ਸੁਹਾਗਾ ਜਿਹੜਾ ਹੈਗਾ ਉਹ ਬਲਦਾਂ ਦੇ ਪਿੱਛੇ ਪਾ ਕੇ ਕਿਸਾਨ ਜਿਹੜੇ ਆ ਉਹ ਸੁਹਾਗਾ ਫਿਰਦੇ ਹੁੰਦੇ ਸੀ। ਇਹ ਪੰਜਾਲੀ ਬਲਦਾਂ ਨੂੰ ਪਾਈ ਹੋਈ ਆ, ਮੈਂ ਅਗਲੇ ਸਿਰੇ ਤੋਂ ਵੀ ਦਿਖਾਵਾਂਗਾ। ਤੇ ਇਹ ਹੁਣ ਰੱਸੇ ਪਾ ਕੇ ਦੋ ਕੰਨੀਆਂ ਤੇ ਸੁਹਾਗੇ ਤੇ, ਆਹ ਦੇਖੋ ਇੰਜ ਰੱਸੇ ਪਾ ਕੇ ਇਹਨੂੰ ਬੰਨ੍ਹ ਦਿੱਤਾ ਜਾਂਦਾ ਸੀਗਾ। ਇਹ ਵਲ ਜਾਨੀ ਬਰਾਬਰ ਕਰਨ ਵਾਸਤੇ ਵਲ ਦਿੰਦੇ ਸੀ ਵੀ ਦੋਵੇਂ ਰੱਸੇ ਜਿਹੜੇ ਉਹ ਪ੍ਰੋਪਰ ਬਰਾਬਰ ਹੋ ਜਾਣ, ਤਾਂ ਕਿ ਵੱਧ ਘਾਟ ਜਿਹੜੀ ਹੈ ਨਾ ਉਹ ਨਾ ਹੋਵੇ। ਤਾਂ ਇਹ ਰੱਸੇ ਬਰਾਬਰ ਕਰਕੇ ਤੇ ਇਹ ਹੁਣ ਫੇਰ ਦੇਗਾ ਸੁਹਾਗਾ ਜਿਹੜੇ ਥਾਂ ਦੇ ਵਿੱਚ ਇਹਨੇ ਕਣਕ ਕੇਰੀ ਸੀ। ਤੇ ਆ ਜਾਓ ਤੁਸੀਂ ਅੱਗੇ ਦੇਖੋ। ਅੱਗੇ ਇਸ ਕਿਸਾਨ ਨਾਲ ਗੱਲ ਵੀ ਕਰਾਵਾਂਗੇ ਤੇ ਪੁੱਛਾਂਗੇ ਇਹਨੂੰ ਕਿ ਇੱਕ ਦਿਨ ਵਿੱਚ ਇਹਦੇ ਬਲਦ ਕਿੰਨੀ ਥਾਂ ਵਾਹ ਦਿੰਦੇ ਨੇ ਤੇ ਬਲਦਾਂ ਨੂੰ ਖਵਾਉਂਦਾ ਕੀ ਆ। ਉਹ ਸਾਰੀਆਂ ਗੱਲਾਂ ਅਖੀਰ ਤੇ ਹੋਣਗੀਆਂ। ਨਾਲ ਨਾਲ ਜੁੜੇ ਰਿਹਾ ਕਰੋ ਤੇ ਸ਼ੇਅਰ ਕਰਦੇ ਰਿਹਾ ਕਰੋ ਮਿੱਤਰੋ। ਕਿੰਨੀਆਂ ਸੋਹਣੀਆਂ ਚੀਜ਼ਾਂ ਉਸ ਪੁਰਾਤਨ ਪੰਜਾਬ ਦੀਆਂ, ਉਹਨਾਂ ਬਜ਼ੁਰਗਾਂ ਦੀਆਂ ਗੱਲਾਂ ਤੁਹਾਡੇ ਨਾਲ ਮੈਂ ਕਰਵਾਉਣਾ ਵਾ। ਹਖਾਰ ਹੋ ਗਈ ਕਰਮਾਂ ਵਾਲਿਆ। ਕਿਸਾਨ ਹੁਣ ਜਿਹੜੀ ਕਣਕ ਬੀਜੀ ਸੀ ਉਹਦੇ ਉੱਤੇ ਸੁਹਾਗਾ ਮਾਰ ਰਿਹਾ, ਤੇ ਉਹਦੇ ਨਾਲ ਜਿਹੜੀ ਆ ਬਲਦਾਂ ਦੀ ਤੈਨੂੰ ਅੱਲਾ ਬੋਲੀ ਆ ਜਿਹਦੇ ਨਾਲ ਇਹਨਾਂ ਨੂੰ ਅੱਗੇ ਪਿੱਛੇ ਕਰਦੇ ਆ, ਉਹ ਨਾਲ ਨਾਲ ਉਹ ਬੋਲੀ ਵੀ ਬੋਲਦੇ ਆ। ਤਹਾਂ ਬੰਨੇ ਤੈਨੂੰ ਅੱਲਾ ਦਾ ਆਸਰਾ। ਤਹਾਂ ਦੇਖੋ ਕਿਵੇਂ ਕਿਸਾਨ ਦੀ ਬੋਲੀ ਜਿਹੜੀ ਆ ਉਹ ਪਸ਼ੂ ਸਮਝ ਜਾਂਦੇ ਆ। ਹਟ ਰੇ, ਹਟ ਪੁੱਤ ਹਟ। ਜਿਵੇਂ ਕਹਿੰਦੇ ਨਾ, ਅੱਜ ਰੋ ਰਿਹਾ ਪੰਜਾਬ ਧਾਹਾਂ ਮਾਰ ਬੇਲੀਆ, ਮੁੱਕ ਗਈ ਤਰਿੰਜਣਾ ਚੋਂ ਚਰਖੇ ਦੀ ਘੂਕ, ਉਵੇਂ ਮੁੱਕੀ ਜਾਂਦਾ ਦਿਲਾਂ ਚੋਂ ਪਿਆਰ ਵੇਲੀਆ। ਸਾਈਡ ਤੇ ਜਾ, ਸਾਈਡ ਤੇ। ਪਸ਼ੂਆਂ ਦੇ ਨਾਲ ਜਿਹੜੀ ਵਾਹੀ ਆ ਕਿੰਨੀ ਔਖੀ ਹੁੰਦੀ ਸੀ। ਕਿਸ ਤਰੀਕੇ ਦੇ ਨਾਲ ਕਿਸਾਨ ਸਵੇਰੇ ਉੱਠ ਕੇ ਜਾ ਕੇ ਬਲਦਾਂ ਨਾਲ ਆਪਣੇ ਰੱਖ ਤੈਨੂੰ ਖੈਰ ਹੋ ਗਈ ਸੋਹਣੇ ਲਾਲ ਨੂੰ ਸੀ। ਉਸ ਤੋਂ ਬਾਅਦ ਪਾਣੀ ਦੇ ਕੋਈ ਪ੍ਰਬੰਧ ਨਹੀਂ ਸੀ ਹੁੰਦੇ, ਜਾਂ ਬਰਸਾਤਾਂ ਤੇ ਆਸਰਾ ਹੁੰਦਾ ਸੀ ਤੇ ਜਾਂ ਖੂਹਾਂ ਦਾ ਆਸਰਾ ਕਿਸਾਨੀ ਨੂੰ ਹੁੰਦਾ ਸੀਗਾ। ਅੱਜ ਕੱਲ ਮੋਟਰਾਂ ਵੀ ਆ ਗਈਆਂ, ਟਰੈਕਟਰ ਵੀ ਆ ਗਏ, ਕਿਸਾਨੀ ਸੌਖੀ ਹੋ ਗਈ ਆ। ਇਹ ਪੁਰਾਣੀ ਕਿਸਾਨੀ ਦਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੁਰਾਣੇ ਕਿਸਾਨ ਜਿਹੜੇ ਆ ਉਹ ਕਿੰਨੀ ਮਿਹਨਤ ਕਰਦੇ ਹੁੰਦੇ ਸੀਗੇ, ਤੇ ਕਿੰਨੀ ਮਿਹਨਤ ਕਰਨ ਤੋਂ ਬਾਅਦ ਰੋਟੀ ਉਹਨਾਂ ਦੇ ਬੱਚਿਆਂ ਨੂੰ ਨਸੀਬ ਹੁੰਦੀ ਸੀ। ਆ ਰੱਖ ਲਾ ਤੈਨੂੰ ਅੱਲਾ ਦਾ ਆਸਰਾ। ਤਹਾਂ ਤੱਤਾ ਬਣੇ। ਸੋ ਇਹ ਆ ਉਹ ਪੁਰਾਣੀ ਖੇਤੀ ਕਰਨ ਦੇ ਤਰੀਕੇ ਜਿਹੜੇ ਤੁਹਾਨੂੰ ਅਸੀਂ ਦਿਖਾਏ ਆ। ਮੈਨੂੰ ਲੱਗਦਾ ਕਿ ਸਾਡਾ ਇਹ ਵੀ ਤੁਹਾਨੂੰ ਬਹੁਤ ਚੰਗਾ ਲੱਗਾ ਹੋਊਗਾ, ਤੇ ਤੁਸੀਂ ਇਸ ਨੂੰ ਪੂਰਾ ਇੰਜੋਏ ਕੀਤਾ ਹੋਊਗਾ, ਤੇ ਬੱਚਿਆਂ ਨੂੰ ਵੀ ਪਤਾ ਲੱਗਾ ਹੋਊਗਾ ਕਿ ਕਿਸਾਨ ਜਿਹੜੇ ਆ ਉਹ ਕਿਸ ਤਰੀਕੇ ਦੇ ਨਾਲ ਪੁਰਾਣੇ ਸਮਿਆਂ ਦੇ ਵਿੱਚ ਖੇਤੀ ਕਰਦੇ ਸੀ, ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ, ਤੇ ਕਿਵੇਂ ਉਹ ਕਣਕਾਂ ਬੀਜਦੇ ਸੀਗੇ। ਤੈਨੂੰ ਕਰਮਾਂ ਵਾਲਿਆ ਖੈਰ ਹੋ ਗਈ ਉਰੇ।
ਕੱਲੀ ਕਣਕ ਹੀ ਨਹੀਂ, ਜਦੋਂ ਕਿਤੇ ਝੋਨੇ ਦੀ ਫਸਲ ਜਦੋਂ ਬੀਜੀ ਜਾਂਦੀ ਸੀ ਉਦੋਂ ਜਿਹੜਾ ਰਫੱਡ ਮਾਰੀਦਾ ਸੀ, ਕੱਦੂ ਕਰੀਦਾ ਸੀ, ਉਹ ਵੀ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਹੀ ਕਿਸਾਨ ਸੁਹਾਗਾ ਉਹਦੇ ਚ ਮਾਰਦੇ ਸੀ, ਹਲ ਮਾਰਦੇ ਸੀਗੇ। ਤੇ ਅੱਜ ਕਣਕ ਦੀ ਬਿਜਾਈ ਆ, ਸੋ ਤੁਸੀਂ ਦੇਖਿਆ ਕਿ ਉਹਨੇ ਆਪਣਾ ਸੁਹਾਗਾ ਜਿਹੜਾ ਉਹ ਫਾਈਨਲ ਕਰ ਲਿਆ। ਆ ਜਾ ਉਰੇ। ਕਿੰਨੇ ਸਬਰ ਦੇ ਨਾਲ ਦੇਖੋ ਤੁਸੀਂ, ਪਸ਼ੂ ਜਿਹੜੇ ਆ ਉਹਨਾਂ ਨੂੰ ਪਤਾ ਹੈ ਕਿ ਸਾਰਾ ਕੰਮ ਮੁਕਾ ਕੇ ਹੀ ਸਾਨੂੰ ਜਿਹੜਾ ਹੈਗਾ ਵੇਲ ਮਿਲਣੀ ਆ, ਛੁੱਟੀ ਮਿਲਣੀ ਆ। ਤਾਂ ਇਹ ਕਿਸਾਨ ਜਿਹੜੇ ਆ ਇੱਕ ਵੱਖਰੀ ਕਿਸਮ ਦੀ ਖੁਰਾਕ ਵੀ ਇਹਨਾਂ ਨੂੰ ਦਿੰਦੇ ਆ। ਜਿਵੇਂ ਜਿਵੇਂ ਮੌਸਮ ਬਦਲਦਾ ਉਵੇਂ ਉਵੇਂ ਇਹਨਾਂ ਬਲਦਾਂ ਨੂੰ ਤੇਲ ਜਾਂ ਹੋਰ ਵੱਖਰੀਆਂ ਕੌੜੀਆਂ ਕਸੈਲੀਆਂ ਚੀਜ਼ਾਂ ਵੀ ਦਿੰਦੇ ਆ ਤਾਂ ਕਿ ਇਹਨਾਂ 'ਚ ਤਾਕਤ ਬਣੀ ਰਵੇ। ਹੁਣ ਕਰਦੇ ਕਿਸਾਨ ਨਾਲ ਗੱਲ ਤੇ ਆਜੋ ਸੁਣੋ ਤੁਸੀਂ ਕਿਸਾਨ ਕੀ ਕਹਿੰਦਾ, ਕਿੰਨੀ ਇਹਨਾਂ ਤੋਂ ਆਮਦਨ ਆ ਤਾਂ ਕਿੰਨੀ ਪੈਲੀ ਵਾਹੁੰਦਾ। ਆਜੋ ਸੁਣੋ। 45। ਅੱਛਾ, ਤੇ ਇਹਦੇ ਸਾਈਡਾਂ ਤੇ ਕਿੱਲੀਆਂ ਹੀ ਠੋਕੀਆਂ ਉਹਨਾਂ ਨੂੰ ਅਰਲੀਆਂ। ਅਰਲੀ ਕਹਿੰਦੇ ਜੀ? ਹਾਂਜੀ। ਅੱਛਾ ਅੱਛਾ, ਚਲੋ ਲਾ ਬਸ ਖੋਲ ਲਓ ਤੁਸੀਂ। ਅੱਲਾ ਵਾਰਸ। ਤੇ ਸਾਰੇ ਦਿਨ ਚ ਕਿਸਾਨ ਜੇ ਹਲ ਵਾਵੇ ਹਾਂਜੀ। ਤੇ ਕਿੰਨੀ ਪੈਲੀ ਵਾਹ ਲੈਂਦਾ? ਆ ਡਰਿਲ ਦਾ ਕਿ ਜਾਂ ਨਹੀਂ, ਇਕੱਲਾ ਹਲ? ਹਲ ਕਿੱਲਾ ਬਾਲ ਲੈਂਦਾ ਬੰਦਾ। 1 ਕਿੱਲਾ ਵਗ ਜਾਂਦਾ? ਹਾਂਜੀ, ਕਿੱਲਾ ਬਾਹ ਕੇ ਸੁਹਾਗ ਲੈਂਦਾ। ਤੇ ਪਸ਼ੂ ਥੱਕਦੇ ਨਹੀਂ ਜੀ? ਥੱਕਦੇ ਇਹਨਾਂ ਨੂੰ ਗੁਜ਼ਾਰ ਵੀ ਪੂਰੀ ਦੇਣੀ ਪੈਂਦੀ ਹੈ ਨਾ। ਅੱਛਾ ਜੀ। ਹਾਂਜੀ। ਤੇ ਖੁਰਾਕ ਦੂਜੇ ਪਸ਼ੂਆਂ ਨੂੰ ਵੱਖਰੀ ਦਿੰਦੇ ਹੋ? ਹਾਂਜੀ, ਇਹਨਾਂ ਨੂੰ ਇਹ ਆਪਣਾ ਘੇ ਦੇਈਦਾ, ਵਿੱਚ ਹਾਲੋਂ ਪਾ ਕੇ ਤੇ ਕਾੜ ਕੇ ਗੁੜ ਪਾ ਕੇ ਦੇਈਦਾ। ਅੱਛਾ। ਹਾਂਜੀ। ਇਹ ਦੂਜੇ ਪਸ਼ੂਆਂ ਨੂੰ ਵੱਖਰਾ ਦਿੰਦੇ ਹੋ ਰਸਮ? ਹਾਂ, ਜੋ ਉਹਨਾਂ ਨੂੰ ਦੂਸਰਾ ਉਹਦੀ ਮੰਮਣੀ ਹੁੰਦੀ ਆ ਜਾਂ ਆਪਣਾ ਖਾਲ ਬੰਡਾ ਜੇ ਉਹ। ਤੇ ਤੁਸੀਂ ਇਹਨਾਂ ਨਾਲ ਕਿੰਨੀ ਥਾਂ ਵਾਹੁੰਦੇ ਹੋ ਹਰ ਸਾਲ? ਹਰ ਸਾਲ ਤਾਂ ਮਾਸ਼ਾਅੱਲਾ ਇਹਨਾਂ ਦਾ ਅਸੀਂ ਤਾਂ ਕਿੱਲਿਆਂ ਦੇ ਕਿੱਲੇ ਘੇਰ ਲਈ ਦੇ ਕਣਕ ਦੇ। ਅੱਛਾ ਜੀ। ਅੱਜ ਵੀ 6-7 ਕਨਾਲ ਥਾਂ ਘੇਰਿਆ, ਉਹਦਾ ਕਿੱਲਾ ਵੀ ਘੇਰ ਲਈਦਾ, 2 ਕਿੱਲੇ ਵੀ ਕੱਢ ਲਈਦੇ ਇੱਕ ਜਗ੍ਹਾ ਹੋਵੇ ਤਾਂ। ਅੱਛਾ, ਕਿਰਾਏ ਤੇ ਕਰਦੇ ਹੋ ਕਿ ਆਪਦੀ ਵਾਹੁੰਦੇ ਹੋ? ਆਪਣੀ ਵੀ ਵਾਹੁੰਦੇ ਆ ਤੇ ਕਿਰਾਏ ਤੇ ਵੀ ਕਰਦੇ ਆ। ਕਿਰਾਇਆ ਕੀ ਰੇਟ ਲੈਂਦੇ ਹੋ ਕਿੱਲਾ ਜੇ ਵਾਹੁੰਦੇ ਹੋ ਤਾਂ ਬੀਜਦੇ ਹੋ ਤਾਂ? ਕਿੱਲੇ ਦੀ 1000 ਰੁਪਇਆ, ਆਪਣਾ ਵਿਗੇ ਦੀ 1000 ਰੁਪਇਆ ਚੱਲਦੀ ਹੈ, ਟਰੈਕਟਰ ਵਾਲੀ ਵਾਹੀ ਆ। ਵਾਹੀ? ਹਾਂਜੀ। ਤੇ ਬਿਜਾਈ? ਬਿਜਾਈ ਜਿਹੜੀ ਇਹਦੀ ਹੈਗੀ ਆ ਆਪਣਾ 3000 ਰੁਪਇਆ। 3000 ਕਿੱਲੇ ਦਾ। ਅੱਛਾ ਅੱਛਾ। ਬਮਾਏ ਸੁਹਾਗਾ ਵਿੱਚ ਹੀ। ਅੱਛਾ, ਨਾਲ ਕਿਰਾਇਆ ਵੀ ਕਰ ਲੈਂਦੇ ਹੋ? ਨਾਲ ਕਿਰਾਏ ਦਾ। ਆ ਵੀ ਕਿਰਾਏ ਦਾ ਕੀਤਾ। ਅੱਛਾ, ਇਹ ਵੀ ਕਿਰਾਏ ਦਾ ਸੀ? ਇਹ ਵੀ ਕਿਰਾਏ ਦਾ। ਠੀਕ ਹੈ ਜੀ, ਥੈਂਕ ਯੂ। ਆਪਣੀ ਜਾਤੀ ਜ਼ਮੀਨ ਕੋਈ ਨਹੀਂ ਹੈਗੀ। ਅੱਛਾ ਅੱਛਾ, ਮਿਹਨਤ ਆਪਣੀ ਕਰਦੇ ਪਏ। ਮਿਹਨਤ ਕਰਦੇ ਹੋ ਤੁਸੀਂ? ਮਿਹਨਤ ਕਰਦੇ। ਚਲੋ ਵਧੀਆ। ਟਰੈਕਟਰ ਆ ਗਏ ਤੇ ਟਰੈਕਟਰਾਂ ਨਾਲ ਤੁਹਾਨੂੰ ਫਰਕ ਨਹੀਂ ਪਿਆ? ਫਿਰ ਟਰੈਕਟਰ ਆਪਦਾ ਕੰਮ ਕਰਨ ਲੱਗ ਗਏ ਤੇ ਇਹਨਾਂ ਨੂੰ ਕੰਮ ਘੱਟ ਨਹੀਂ ਗਿਆ ਇਹਨਾਂ ਦਾ? ਇਹਨਾਂ ਦਾ ਕੰਮ ਬਹੁਤ ਆ ਜੇ ਕਰਨਾ ਹੋਵੇ ਤਾਂ। ਇਹ ਮੁੱਕਦਾ ਹੀ ਨਹੀਂ। ਲੋਕੀ ਇੱਥੇ ਜਰਾ ਪੈਸੇ ਤਾਂ ਥੋੜੇ ਨਾ ਫਿਰ ਗੇੜੇ ਉਨੇ ਲਵਾਉਂਦੇ ਜਿੰਨੇ ਮਾਂ ਜਿਹੜੇ ਡਰੇਲ ਦੇ ਹੁੰਦੇ ਆ। ਅੱਛਾ ਜੀ। ਇਸ ਕਰਕੇ ਥੋੜਾ ਜਿਹਾ ਕੰਮ ਘਟਾਇਆ ਹੈ। ਜਿਹੜਾ ਪੈਸੇ ਦੇਵੇ ਨਗਦ ਉਹਦਾ ਕਰ ਦਈਦਾ। ਕੁਛ ਨਹੀਂ ਚੱਲਦਾ ਬੰਦਾ। ਕਦੀ ਕਿਸਾਨ ਨੂੰ ਤੁਸੀਂ ਆਪਦੇ ਜਾਨਵਰਾਂ ਦੇ ਨਾਲ ਗੱਲਾਂ ਕਰਦੇ ਸੁਣਿਆ? ਜੇ ਨਹੀਂ ਸੁਣਿਆ ਤਾਂ ਅੱਜ ਸੁਣ ਲਓ। ਦੇਖੋ ਕਿਸਾਨ ਕਿਵੇਂ ਆਪਣੇ ਬਲਦਾਂ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦਾ। ਤੱਤਾ ਤੱਤਾ, ਪੈਰ ਪੈਰ, ਉੱਪਰ ਉੱਪਰ, ਹੇਠਾਂ ਹੇਠਾਂ, ਇਹ ਕਿਵੇਂ ਗੱਲਾਂ ਕਰਦਾ ਤੇ ਕਿਵੇਂ ਸਮਝਦੇ ਨੇ। ਦੇਖੋ ਸਾਰੀ ਸਟੋਰੀ। ਲੈਲਪੁਰ ਦਾ ਨਾਂ ਜੱਗੇ ਜੱਟ ਨਾਲ ਜੁੜਿਆ। ਜੱਗੇ ਮਾਰਿਆ ਲੈਲਪੁਰ ਡਾਕਾ। ਅੱਜ ਤੁਹਾਨੂੰ ਫਿਰ ਲੈਲਪੁਰ ਲੈ ਕੇ ਆਏ ਆ। ਲਹਿੰਦੇ ਪੰਜਾਬ ਦੇ ਲੈਲਪੁਰ ਦਾ ਇਹ ਪਿੰਡ ਆ ਚੀਚਾ। ਚੀਚਾ 254। ਚੀਚਾ ਪਿੰਡ ਫੈਸਲਾਬਾਦੋਂ ਤੁਰੀਏ ਤਾਂ ਉਕਾੜੇ ਤੇ ਸਮੁੰਦਰੀ ਨੂੰ ਜਿਹੜੀ ਸੜਕ ਜਾਂਦੀ ਆ ਉਹਦੇ ਬਿਲਕੁਲ ਉੱਪਰ ਆ। ਤਾਂ ਇਸ ਪਿੰਡ ਦੇ ਵਿੱਚ ਆਪਾਂ ਇਸ ਕਿਸਾਨ ਦੇ ਨਾਲ ਕਰਾਂਗੇ ਗੱਲਾਂ ਬਾਤਾਂ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਕਿਵੇਂ ਹੁੰਦੀ ਸੀ ਪੁਰਾਣੀ ਖੇਤੀ। ਨਾਲੇ ਕਣਕ ਬੀਜਾਂਗੇ ਤੇ ਫਿਰ ਮਾਰਾਂਗੇ ਸੁਹਾਗਾ। ਆਜੋ ਮੇਰੇ ਨਾਲ। ਸੁਣ ਕੁੱਕੜ ਦੀ ਬਾਂਗ ਨੂੰ ਜਾਗ ਪਏ ਕਿਸਾਨ, ਹੱਥੀਂ ਦੰਦਲ ਦਾਤੀਆਂ ਖੇਤਾਂ ਦੇ ਵੱਲ ਜਾਣ। ਚਿੜੀ ਚੂਕਦੀ ਟਹਿਣੀਏ ਨੈਣਾ ਵਿੱਚ ਖੁਮਾਰ, ਸਾਂ ਸਾਂ ਕਰਦੀ ਸਿਰਾਂ ਤੋਂ ਉੱਡ ਜਾਂਦੀ ਕੋਈ ਡਾਰ। ਅੱਜ ਦੇ ਤਕਨੀਕੀ ਯੁੱਗ ਦੇ ਵਿੱਚ ਕਿਸਾਨ ਟਰੈਕਟਰ ਲੈ ਕੇ ਸੈਂਕੜੇ ਏਕੜ ਪੈਲੀ ਵਾਹ ਕੇ ਸ਼ਾਮ ਨੂੰ ਘਰੇ ਆ ਜਾਂਦਾ ਹੈ। ਪਰ ਉਦੋਂ ਇੱਕ ਹੀ ਹਲ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਸਾਂ ਅੱਧਾ ਕਿੱਲਾ ਜ਼ਮੀਨ ਵਾਹੀ ਜਾਂਦੀ ਸੀ। ਆਜੋ ਦੇਖੋ ਤੁਸੀਂ ਕਿੰਨੇ ਪਿਆਰ ਦੇ ਨਾਲ ਕਿਸਾਨ ਬਲਦਾਂ ਨਾਲ ਗੱਲਾਂ ਕਰਦਾ। ਕਣਕ ਬੀਜਣ ਲਈ ਜ਼ਮੀਨ ਪਹਿਲਾਂ ਤਿਆਰ ਕੀਤੀ ਹੋਈ ਆ। ਤਾਂ ਡਰਿੱਲ ਦੇ ਨਾਲ 4 ਪੋਰੀਆਂ ਨੇ, 4 ਓਰਾਂ ਨੇ ਡਰਿੱਲ ਦੀਆਂ।
ਉਹਦੇ ਨਾਲ ਕਣਕ ਬੀਜਦਾ ਪਿਆ ਵਾ। ਦੇਖੋ ਸਾਡੇ ਇਹ ਚੀਜ਼ਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ ਕਿਤੇ ਵੀ ਸਾਨੂੰ ਇਹ ਦੇਖਣ ਲਈ ਨਹੀਂ ਮਿਲਦਾ ਕਿ ਬਲਦਾਂ ਨਾਲ ਖੇਤੀ ਅੱਜ ਵੀ ਹੁੰਦੀ ਹੋਵੇ। ਤਾਂ ਡਰਿਲ ਤੋਂ ਬਾਅਦ ਕਣਕ ਕੇਰਨ ਤੋਂ ਬਾਅਦ ਸੁਹਾਗਾ ਫੇਰਿਆ ਜਾਊਗਾ। ਬਲਦਾਂ ਦੀ ਵਾਹੀ ਜਿਹੜੀ ਆ ਉਹ ਕਿੰਨੀ ਔਖੀ ਹੁੰਦੀ ਆ। ਜਿੱਥੇ ਪਸ਼ੂ ਔਖੇ ਹੁੰਦੇ ਉੱਥੇ ਨਾਲ ਕਿਸਾਨ ਨੂੰ ਵੀ ਜਿਹੜਾ ਹੈਗਾ ਪੂਰੀ ਮੁਸ਼ੱਕਤ ਕਰਨੀ ਪੈਂਦੀ ਆ। ਇਹ ਡਰਿਲ ਦੇ ਨਾਲ ਕਣਕ ਦੀ ਬਿਜਾਈ ਹੋ ਰਹੀ ਆ ਤੇ ਇਹ ਪਹਿਲਾਂ ਇਸੇ ਤਰੀਕੇ ਦੇ ਨਾਲ ਬਲਦਾਂ ਦੇ ਨਾਲ ਝੋਟਿਆਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ। ਤੇ ਜਿਹੜੇ ਕਿਸਾਨ ਆ ਉਹ ਸਵੇਰੇ ਤੜਕੇ ਉੱਠ ਕੇ ਕੁੱਕੜ ਦੀ ਬਾਂਗ ਦੇ ਨਾਲ ਕਿਸਾਨ ਉੱਠਦਾ ਸੀਗਾ ਤੇ ਆਪਣੇ ਖੇਤਾਂ 'ਚ ਜਾ ਕੇ ਵਾਹੀ ਕਰਦਾ ਸੀਗਾ। ਸੋ ਇਹ ਵੇਖੋ ਤੁਸੀਂ ਅੱਜ ਵੀ ਬੜੇ ਸਮਿਆਂ ਬਾਅਦ ਅੱਜ ਡਰਿਲ ਵੇਖਣ ਨੂੰ ਮਿਲੀ ਆ ਕਿ ਡਰਿਲ ਦੇ ਨਾਲ ਉਹ ਵੀ ਪਸ਼ੂਆਂ ਦੇ ਨਾਲ ਜਿਹੜੀ ਹੈਗੀ ਆ ਖੇਤੀ ਉਹ ਕਿਸਾਨ ਕਰ ਰਹੇ ਆ। ਕਿਸਾਨ ਆਪਣੇ ਪਸ਼ੂਆਂ ਦੇ ਨਾਲ ਜਿਹੜੀਆਂ ਗੱਲਾਂ ਕਰ ਰਿਹਾ, ਜਿਹੜਾ ਉਹਨਾਂ ਨੂੰ ਇਸ਼ਾਰੇ ਕਰ ਰਿਹਾ, ਇਹ ਰਮਜ਼ਾਂ ਜਿਹੜੀਆਂ ਕਿਸਾਨ ਦੀਆਂ ਸਿਰਫ ਉਹਦੇ ਪਸ਼ੂ ਸਮਝ ਸਕਦੇ ਆ। ਜਿਵੇਂ ਤੱਤਾ ਤੱਤਾ, ਪੈਰ ਪੈਰ, ਹੇਠਾਂ ਹੇਠਾਂ ਕਹੀ ਜਾਂਦਾ, ਕਦੀ ਕਹਿੰਦਾ ਉੱਪਰ ਚੱਲ, ਵੱਟ ਵਾਲੇ ਪਾਸੇ ਨਹੀਂ ਜਾਣਾ, ਵੱਟ ਤੋਂ ਥੱਲੇ ਕਿਵੇਂ ਰਹਿਣਾ, ਸਿੱਧਾ ਤੁਰਨਾ, ਠੀਕ ਹੈ ਜੀ। ਉੱਪਰਲੇ ਦੇ ਇਸ਼ਾਰੇ ਵੱਖਰੇ ਆ, ਹੇਠਲੇ ਬਲਦ ਯਾਨੀ ਖੱਬੇ ਪਾਸੇ ਵਾਲੇ ਦੇ ਵੱਖਰੇ ਆ, ਸੱਜੇ ਪਾਸੇ ਵਾਲੇ ਦੇ ਇਸ਼ਾਰੇ ਵੱਖਰੇ ਆ। ਜਦੋਂ ਉਹਨੂੰ ਇਸ਼ਾਰਾ ਕਰਦਾ ਤਾਂ ਉਹ ਬਲਦ ਆਪਦੇ ਵਾਲੇ ਪਾਸੇ ਖਿੱਚਦਾ, ਜਦੋਂ ਹੇਠਲੇ ਨੂੰ ਇਸ਼ਾਰਾ ਕਰਦਾ ਤਾਂ ਹੇਠਲਾ ਬਲਦ ਆਪਦੇ ਵਾਲੇ ਪਾਸੇ ਖਿੱਚਦਾ ਤੇ ਪਰਲਾ ਘੁੰਮ ਕੇ ਗੇੜਾ ਲੈ ਆਉਂਦਾ। ਪਰਲੇ ਬਲਦ ਨੂੰ ਉੱਪਰ ਵਾਲਾ, ਉੱਤੇ ਵਾਲਾ ਬਲਦ ਕਹਿੰਦੇ। ਜਿਹੜਾ ਤਗੜਾ ਬਲਦ ਹੁੰਦਾ ਜਾਂ ਸਿਆਣਾ ਬਲਦ ਹੁੰਦਾ ਉਹਨੂੰ ਉੱਤੇ ਵਾਲੇ ਪਾਸੇ ਲਾਉਂਦੇ ਆ, ਕਿਉਂਕਿ ਗੇੜਾ ਖੱਬੇ ਪਾਸੇ ਨੂੰ ਮੁੜਨਾ ਹੁੰਦਾ। ਇਸ ਕਰਕੇ ਸੱਜੇ ਪਾਸੇ ਜਿਹੜਾ ਬਲਦ ਲੱਗਦਾ ਉਹ ਤਗੜਾ ਬਲਦ ਜਿਹੜਾ ਹੁੰਦਾ ਜ਼ੋਰ 'ਚ ਉਹਨੂੰ ਲਾਉਂਦੇ ਆ। ਉਹਦਾ ਜ਼ੋਰ ਜ਼ਿਆਦਾ ਲੱਗਦਾ, ਜਦੋਂ ਉੱਤੋਂ ਦੀ ਘੁੰਮ ਕੇ ਆਉਂਦਾ ਉਹਨੂੰ ਘੇਰਾ ਵੀ ਜ਼ਿਆਦਾ ਪੈਂਦਾ, ਕਿਉਂਕਿ ਹੇਠਲੇ ਨੇ ਨਾਲ ਹੀ ਮੁੜ ਪੈਣਾ, ਉੱਪਰਲੇ ਨੇ ਉੱਪਰ ਦੀ ਘੁੰਮ ਕੇ ਉਹਨੂੰ ਘੇਰਾ ਵੀ ਜ਼ਿਆਦਾ ਪੈਣਾ। ਸੋ ਇਹ ਕਈ ਤਰ੍ਹਾਂ ਦੀਆਂ ਜਿਹੜੀਆਂ ਹੈਗੇ ਸੀ ਕੰਮਕਾਰ, ਜਾਂ ਕਈ ਤਰ੍ਹਾਂ ਦੇ ਇਹਨਾਂ ਨੂੰ ਪਸ਼ੂਆਂ ਨੂੰ ਬੁਲਾਉਣ ਦੇ, ਪਸ਼ੂਆਂ ਨੂੰ ਸਮਝਾਉਣ ਦੇ ਕਈ ਸ਼ਬਦ ਸੀ ਉਹਨਾਂ ਸਮੇਂ, ਜੋ ਸਾਰੇ ਹੁਣ ਗਵਾਚ ਚੁੱਕਿਆ। ਇਹ ਵੀਡੀਓ ਜਿਹੜੀ ਆ ਇਹ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਅਤੇ ਉਹਦੇ ਨਾਲ ਨਾਲ ਬਜ਼ੁਰਗਾਂ ਨੂੰ ਵੀ ਦਿਖਾਇਓ। ਆਪਦਾ ਪੁਰਾਣਾ ਪੰਜਾਬ ਦੇਖ ਕੇ ਉਹ ਖੁਸ਼ ਹੋਣਗੇ ਤੇ ਅੱਗੇ ਵੀ ਨਾਲ ਤੁਸੀਂ ਦੇਖੀ ਜਾਓ। ਅਖੀਰ ਤੇ ਆਪਾਂ ਇਸ ਵੀਰ ਨਾਲ ਗੱਲ ਵੀ ਕਰਾਂਗੇ ਕਿ ਇਹ ਦਿਹਾੜੀ 'ਚ ਕਿੰਨੀ ਪੈਲੀ ਵਾਹ ਲੈਂਦਾ, ਤਾਂ ਕੀ ਇਹ ਕਿਰਾਇਆ ਵੀ ਕਰਦਾ, ਜੇ ਕਿਰਾਇਆ ਕਰਦਾ ਤੇ ਉਹ ਕਿੰਨਾ ਆ, ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਬਸ ਤੁਸੀਂ ਮੇਰੇ ਨਾਲ ਜੁੜੇ ਰਹੋ ਅਖੀਰ ਤੱਕ। ਆ ਜਾਓ। ਜਿਵੇਂ ਹੁਣ ਦੇ ਤਕਨੀਕੀ ਯੁੱਗ ਦੇ ਵਿੱਚ ਡਰਿਲ ਨੂੰ ਉੱਚਾ ਨੀਵਾਂ ਕੀਤਾ ਜਾਂਦਾ ਹੈ, ਉਵੇਂ ਇਹ ਜਿਹੜੀਆਂ ਡਰਿਲਾਂ ਹੈ ਇਹਨਾਂ ਨੂੰ ਵੀ ਉੱਚਾ ਨੀਵਾਂ ਕਰਨ ਦੀ ਤਕਨੀਕ ਸੀ। ਕਿੰਨਾ ਕੁ ਫਾਲਾ ਤੁਸੀਂ ਥੱਲੇ, ਕਿੰਨੀ ਡੂੰਘੀ ਕਣਕ ਕੇਰਨੀ ਆ, ਕਿੰਨੀ ਉੱਚੀ ਰੱਖਣੀ ਆ, ਜ਼ਮੀਨ ਜ਼ਿਆਦਾ ਗਿੱਲੀ ਹੈ ਤਾਂ ਉੱਚੀ ਰੱਖਣੀ ਆ, ਜੇ ਵੱਤਰ ਘੱਟ ਆ ਤਾਂ ਡੂੰਘਾ ਫਾਲਾ ਜਾਣਾ ਚਾਹੀਦਾ। ਇਹਦੀ ਸੈਟਿੰਗ ਜਿਹੜੀ ਆ ਉਹ ਵੀ ਦਿੱਤੀ ਹੋਈ ਸੀ। ਲਓ ਜੀ, ਕਿਸਾਨ ਨੇ ਡਰਿਲ ਲਈ ਜੇ ਖੋਲ ਤੇ ਡਰਿਲ ਬੰਦ ਕਰਕੇ ਹੁਣ ਇਹਨੇ ਰੇੜੇ ਤੇ ਲੱਦ ਲੈਣੀ ਆ। ਤੇ ਉਧਰੋਂ ਜਿਹੜਾ ਹੈਗਾ ਮਸਜਿਦ ਦੇ ਵਿੱਚੋਂ ਨਮਾਜ਼ ਪੜ੍ਹਨ ਦੀ ਆਵਾਜ਼ ਵੀ ਤੁਹਾਨੂੰ ਮੱਠੀ ਮੱਠੀ ਸੁਣਾਈ ਦਿੰਦੀ ਹੋਵੇਗੀ। ਕਿੰਨਾ ਸੋਹਣਾ ਦ੍ਰਿਸ਼ ਆ ਪੰਜਾਬ ਦਾ। ਕਿਤੇ ਗੁਰਦੁਆਰਿਆਂ 'ਚੋਂ ਸਾਡੇ ਪਾਠੀ ਸਾਹਿਬਾਨ ਬੋਲਦੇ ਨੇ, ਕਿਤੇ ਮੰਦਰਾਂ ਦੀ ਆਵਾਜ਼ ਆਉਂਦੀ ਆ, ਕਿਤੇ ਮਸਜਿਦਾਂ ਦੇ ਵਿੱਚੋਂ ਮੌਲਵੀ ਸਾਹਿਬ ਜਿਹੜਾ ਉਹ ਬੋਲ ਰਹੇ ਹੁੰਦੇ ਨੇ। ਤਾਂ ਇਹਨੇ ਹੁਣ ਰੇੜੇ ਤੇ ਲੱਦ ਲੈਣਾ ਤੇ ਫਿਰ ਪਾ ਲੈਣਾ ਸੁਹਾਗਾ। ਡਰਿਲ ਦੇ ਅਗਲੇ ਬੰਨੇ ਜਿਹੜੀ ਆ ਲੱਕੜ ਇਹਨੇ ਫੜੀ ਹੋਈ ਆ, ਇਹਨੂੰ ਬੇਲ ਕਹਿੰਦੇ ਆ। ਤੇ ਇਵੇਂ ਹਲ ਦਾ ਫਾਲਾ ਹੁੰਦਾ ਪਿੱਛੇ, ਤੇ ਉਹਦੀ ਬੇਲ ਜਿਹੜੀ ਆ ਉਹ ਅੱਗੇ ਪੰਜਾਲੀ ਦੇ ਵਿੱਚ ਫਸਾ ਕੇ ਤੇ ਉਹਨੂੰ ਬੰਨ੍ਹ ਦਿੱਤਾ ਜਾਂਦਾ ਰੱਸਿਆਂ ਦੇ ਨਾਲ। ਲਓ ਜੀ, ਇਹ ਸੁਹਾਗਾ ਹੈ, ਛੋਟਾ ਸੁਹਾਗਾ ਜਿਹੜਾ ਹੈਗਾ ਉਹ ਬਲਦਾਂ ਦੇ ਪਿੱਛੇ ਪਾ ਕੇ ਕਿਸਾਨ ਜਿਹੜੇ ਆ ਉਹ ਸੁਹਾਗਾ ਫਿਰਦੇ ਹੁੰਦੇ ਸੀ। ਇਹ ਪੰਜਾਲੀ ਬਲਦਾਂ ਨੂੰ ਪਾਈ ਹੋਈ ਆ, ਮੈਂ ਅਗਲੇ ਸਿਰੇ ਤੋਂ ਵੀ ਦਿਖਾਵਾਂਗਾ। ਤੇ ਇਹ ਹੁਣ ਰੱਸੇ ਪਾ ਕੇ ਦੋ ਕੰਨੀਆਂ ਤੇ ਸੁਹਾਗੇ ਦੇ, ਆਹ ਦੇਖੋ ਇੰਝ ਰੱਸੇ ਪਾ ਕੇ ਇਹਨੂੰ ਬੰਨ੍ਹ ਦਿੱਤਾ ਜਾਂਦਾ ਸੀਗਾ। ਇਹ ਵਲ ਜਾਨੀ ਬਰਾਬਰ ਕਰਨ ਵਾਸਤੇ ਵਲ ਦਿੰਦੇ ਸੀ ਵੀ ਦੋਵੇਂ ਰੱਸੇ ਜਿਹੜੇ ਉਹ ਪ੍ਰੋਪਰ ਬਰਾਬਰ ਹੋ ਜਾਣ, ਤਾਂ ਕਿ ਵੱਧ ਘਾਟ ਜਿਹੜੀ ਹੈ ਨਾ ਉਹ ਨਾ ਹੋਵੇ। ਤਾਂ ਇਹ ਰੱਸੇ ਬਰਾਬਰ ਕਰਕੇ ਤੇ ਇਹ ਹੁਣ ਫੇਰ ਦੇਗਾ ਸੁਹਾਗਾ ਜਿਹੜੇ ਥਾਂ ਦੇ ਵਿੱਚ ਇਹਨੇ ਕਣਕ ਕੇਰੀ ਸੀ। ਤੇ ਆ ਜਾਓ ਤੁਸੀਂ ਅੱਗੇ ਦੇਖੋ। ਅੱਗੇ ਇਸ ਕਿਸਾਨ ਨਾਲ ਗੱਲ ਵੀ ਕਰਾਵਾਂਗੇ ਤੇ ਪੁੱਛਾਂਗੇ ਇਹਨੂੰ ਕਿ ਇੱਕ ਦਿਨ ਵਿੱਚ ਇਹਦੇ ਬਲਦ ਕਿੰਨੀ ਥਾਂ ਵਾਹ ਦਿੰਦੇ ਨੇ ਤੇ ਬਲਦਾਂ ਨੂੰ ਖਵਾਉਂਦਾ ਕੀ ਆ। ਉਹ ਸਾਰੀਆਂ ਗੱਲਾਂ ਅਖੀਰ ਤੇ ਹੋਣਗੀਆਂ। ਨਾਲ ਨਾਲ ਜੁੜੇ ਰਿਹਾ ਕਰੋ ਤੇ ਸ਼ੇਅਰ ਕਰਦੇ ਰਿਹਾ ਕਰੋ ਮਿੱਤਰੋ। ਕਿੰਨੀਆਂ ਸੋਹਣੀਆਂ ਚੀਜ਼ਾਂ ਉਸ ਪੁਰਾਤਨ ਪੰਜਾਬ ਦੀਆਂ, ਉਹਨਾਂ ਬਜ਼ੁਰਗਾਂ ਦੀਆਂ ਗੱਲਾਂ ਤੁਹਾਡੇ ਨਾਲ ਮੈਂ ਕਰਵਾਉਣਾ ਵਾ। ਅਖਾਰ ਹੋ ਗਈ ਕਰਮਾਂ ਵਾਲਿਆ। ਕਿਸਾਨ ਹੁਣ ਜਿਹੜੀ ਕਣਕ ਬੀਜੀ ਸੀ ਉਹਦੇ ਉੱਤੇ ਸੁਹਾਗਾ ਮਾਰ ਰਿਹਾ ਤੇ ਉਹਦੇ ਨਾਲ ਜਿਹੜੀ ਆ ਬਲਦਾਂ ਦੀ ਤੈਨੂੰ ਬੋਲੀ ਆ ਜਿਹਦੇ ਨਾਲ ਇਹਨਾਂ ਨੂੰ ਅੱਗੇ ਪਿੱਛੇ ਕਰਦੇ ਆ, ਉਹ ਨਾਲ ਨਾਲ ਉਹ ਬੋਲੀ ਬੋਲਦੇ ਆ। ਤਹਾਂ ਬੰਨੇ ਤੈਨੂੰ ਅੱਲਾ ਦਾ ਆਸਰਾ। ਤਹਾਂ ਦੇਖੋ ਕਿਵੇਂ ਕਿਸਾਨ ਦੀ ਬੋਲੀ ਜਿਹੜੀ ਆ ਉਹ ਪਸ਼ੂ ਸਮਝ ਜਾਂਦੇ ਆ। ਹਟ ਰੇ ਹਟ ਪੁੱਤ ਹਟ। ਜਿਵੇਂ ਕਹਿੰਦੇ ਨਾ, ਅੱਜ ਰੋ ਰਿਹਾ ਪੰਜਾਬ ਧਾਹਾਂ ਮਾਰ ਬੇਲੀਆ, ਮੁੱਕ ਗਈ ਤਰਿੰਜਣਾ ਚੋਂ ਚਰਖੇ ਦੀ ਘੂਕ,
ਉਵੇਂ ਮੁੱਕੀ ਤਾਂ ਜਾਂਦਾ ਕੁਛ ਨੀ ਦਿਲਾਂ ਕਹਿੰਦਾ ਚੋਂ ਤੈਨੂੰ, ਪਿਆਰ ਤਾਂ- ਵੇਲੀਆ। ਸਾਈਡ ਤੇ ਹੋ ਜਾ, ਸਾਈਡ ਤੇ। ਹੱਟ ਪਸ਼ੂਆਂ ਦੇ ਨਾਲ ਜਿਹੜੀ ਵਾਹੀ ਆ ਹੱਟ ਉਰੇ ਉਹ ਪੁੱਤ ਕਿੰਨੀ ਔਖੀ ਹੁੰਦੀ ਸੀ, ਕਿਸ ਤਰੀਕੇ ਦੇ ਨਾਲ ਕਿਸਾਨ ਸਵੇਰੇ ਉੱਠ ਕੇ ਜਾ ਕੇ ਬਲਦਾਂ ਨਾਲ ਉਰੇ ਰੱਖ, ਤੈਨੂੰ ਖੈਰ ਹੋ ਗਈ ਸੋਨੇ ਲਾਲ ਨੂੰ। ਬੀਜਦੇ ਸੀ। ਉਸ ਤੋਂ ਬਾਅਦ ਪਾਣੀ ਦੇ ਕੋਈ ਪ੍ਰਬੰਧ ਨਹੀਂ ਸੀ ਹੁੰਦੇ, ਜਾਂ ਬਰਸਾਤਾਂ ਤੇ ਆਸਰਾ ਹੁੰਦਾ ਸੀ ਤੇ ਜਾਂ ਖੂਹਾਂ ਦਾ ਆਸਰਾ ਕਿਸਾਨੀ ਨੂੰ ਹੁੰਦਾ ਸੀਗਾ। ਅੱਜ ਕੱਲ ਮੋਟਰਾਂ ਵੀ ਆ ਗਈਆਂ ਤੇ ਟਰੈਕਟਰ ਵੀ ਆ ਗਏ, ਕਿਸਾਨੀ ਸੌਖੀ ਹੋ ਗਈ ਆ। ਇਹ ਪੁਰਾਣੀ ਕਿਸਾਨੀ ਦਾ ਇੱਕ ਰੂਪ ਜਿਹੜਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੁਰਾਣੇ ਕਿਸਾਨ ਜਿਹੜੇ ਆ ਉਹ ਕਿੰਨੀ ਮਿਹਨਤ ਕਰਦੇ ਹੁੰਦੇ ਸੀਗੇ ਤੇ ਕਿੰਨੀ ਮਿਹਨਤ ਕਰਨ ਤੋਂ ਬਾਅਦ ਜਿਹੜੀ ਰੋਟੀ ਉਹਨਾਂ ਦੇ ਬੱਚਿਆਂ ਨੂੰ ਨਸੀਬ ਹੁੰਦੀ ਸੀ। ਆ ਰੱਖ ਲਾ, ਤੈਨੂੰ ਅੱਲਾ ਦਾ ਆਸਰਾ ਤਹਾਂ ਤੱਤਾ ਬੰਨੇ। ਸੋ ਇਹ ਆ ਉਹ ਪੁਰਾਣੀ ਖੇਤੀ ਕਰਨ ਦੇ ਤਰੀਕੇ ਜਿਹੜੇ ਤੁਹਾਨੂੰ ਅਸੀਂ ਦਿਖਾਏ ਆ। ਮੈਨੂੰ ਲੱਗਦਾ ਕਿ ਸਾਡਾ ਇਹ ਵੀ ਤੁਹਾਨੂੰ ਬਹੁਤ ਚੰਗਾ ਲੱਗਾ ਹੋਊਗਾ ਤੇ ਤੁਸੀਂ ਇਸ ਨੂੰ ਪੂਰਾ ਇੰਜੋਏ ਕੀਤਾ ਹੋਊਗਾ ਤੇ ਬੱਚਿਆਂ ਨੂੰ ਵੀ ਪਤਾ ਲੱਗਾ ਹੋਊਗਾ ਕਿ ਕਿਸਾਨ ਜਿਹੜੇ ਆ ਉਹ ਕਿਸ ਤਰੀਕੇ ਦੇ ਨਾਲ ਪੁਰਾਣੇ ਸਮਿਆਂ ਦੇ ਵਿੱਚ ਖੇਤੀ ਕਰਦੇ ਸੀ, ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ, ਤੇ ਕਿਵੇਂ ਉਹ ਕਣਕਾਂ ਬੀਜਦੇ ਸੀਗੇ। ਉਹ ਤੈਨੂੰ ਕਰਮਾਂ ਵਾਲਿਆ ਖੈਰ ਹੋ ਗਈ ਉਰੇ। ਕੱਲੀ ਕਣਕ ਹੀ ਨਹੀਂ, ਜਦੋਂ ਕਿਤੇ ਝੋਨੇ ਦੀ ਫਸਲ ਜਦੋਂ ਬੀਜੀ ਜਾਂਦੀ ਸੀ ਉਦੋਂ ਜਿਹੜਾ ਰਫੱਡ ਮਾਰੀਦਾ ਸੀ, ਕੱਦੂ ਕਰੀਦਾ ਸੀ, ਉਹ ਵੀ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਹੀ ਕਿਸਾਨ ਸੁਹਾਗਾ ਉਹਦੇ ਚ ਮਾਰਦੇ ਸੀ, ਹਲ ਮਾਰਦੇ ਸੀ। ਤੇ ਅੱਜ ਕਣਕ ਦੀ ਬਿਜਾਈ ਆ, ਸੋ ਤੁਸੀਂ ਦੇਖਿਆ ਕਿ ਕਰਮਾਂ ਵਾਲਿਆ ਤਹਾਂ ਉਹਨੇ ਆਪਣਾ ਸੁਹਾਗਾ ਜਿਹੜਾ ਉਹ ਫਾਈਨਲ ਕਰ ਲਿਆ। ਆ ਜਾ ਉਰੇ। ਕਿੰਨੇ ਸਬਰ ਦੇ ਨਾਲ ਦੇਖੋ ਤੁਸੀਂ ਪਸ਼ੂ ਜਿਹੜੇ ਆ ਉਹਨਾਂ ਨੂੰ ਪਤਾ ਹੈ ਕਿ ਸਾਰਾ ਕੰਮ ਮੁਕਾ ਕੇ ਹੀ ਸਾਨੂੰ ਜਿਹੜਾ ਹੈਗਾ ਵੇਲ ਮਿਲਣੀ ਆ, ਛੁੱਟੀ ਮਿਲਣੀ ਆ। ਤਾਂ ਇਹ ਕਿਸਾਨ ਜਿਹੜੇ ਆ ਇੱਕ ਵੱਖਰੀ ਕਿਸਮ ਦੀ ਖੁਰਾਕ ਵੀ ਇਹਨਾਂ ਨੂੰ ਦਿੰਦੇ ਆ। ਜਿਵੇਂ ਜਿਵੇਂ ਮੌਸਮ ਬਦਲਦਾ ਉਵੇਂ ਉਵੇਂ ਇਹਨਾਂ ਬਲਦਾਂ ਨੂੰ ਤੇਲ ਜਾਂ ਹੋਰ ਵੱਖਰੀਆਂ ਵੱਖਰੀਆਂ ਕੌੜੀਆਂ ਕਸੈਲੀਆਂ ਚੀਜ਼ਾਂ ਵੀ ਦਿੰਦੇ ਆ ਤਾਂ ਕਿ ਇਹਨਾਂ 'ਚ ਤਾਕਤ ਬਣੀ ਰਵੇ। ਹੁਣ ਕਰਦੇ ਕਿਸਾਨ ਨਾਲ ਗੱਲ ਤੇ ਆ ਜਾਓ, ਸੁਣੋ ਤੁਸੀਂ ਕਿਸਾਨ ਕੀ ਕਹਿੰਦਾ, ਕਿੰਨੀ ਇਹਨਾਂ ਤੋਂ ਆਮਦਨ ਆ ਤੇ ਕਿੰਨੀ ਪੈਲੀ ਵਾਹੁੰਦਾ। ਆ ਜਾਓ ਸੁਣੋ। 45। ਅੱਛਾ, ਤੇ ਇਹਦੇ ਸਾਈਡਾਂ ਤੇ ਕਿੱਲੀਆਂ ਹੀ ਠੋਕੀਆਂ ਉਹਨਾਂ ਨੂੰ ਅਰਲੀਆਂ ਅਰਲੀ ਕਹਿੰਦੇ ਜੀ। ਹਾਂਜੀ। ਅੱਛਾ ਅੱਛਾ, ਚਲੋ ਲਾ ਬਸ ਖੋਲ ਲਓ ਤੁਸੀਂ। ਅੱਲਾ ਵਾਰਸ। ਤੇ ਸਾਰੇ ਦਿਨ ਚ ਕਿਸਾਨ ਜੇ ਹਲ ਵਾਵੇ ਤੇ ਕਿੰਨੀ ਪੈਲੀ ਵਾਹ ਲੈਂਦਾ? ਆ ਡਰਿਲ ਦਾ ਕਿ ਜਾਂ ਨਹੀਂ, ਇਕੱਲਾ ਹਲ ਹਲ ਕਿਲਾ ਬਾਲ ਲੈਂਦਾ ਬੰਦਾ। 1 ਕਿੱਲਾ ਵਗ ਜਾਂਦਾ? ਹਾਂਜੀ, ਕਿਲਾ ਬਾਹ ਕੇ ਸੁਹਾਗ ਲੈਂਦਾ। ਤੇ ਪਸ਼ੂ ਥੱਕਦੇ ਨਹੀਂ ਜੀ? ਥੱਕਦੇ ਇਹਨਾਂ ਨੂੰ ਗੁਜਾਬ ਵੀ ਪੂਰੀ ਦੇਣੀ ਪੈਂਦੀ ਹੈ ਨਾ। ਅੱਛਾ ਜੀ। ਹਾਂਜੀ। ਤੇ ਖੁਰਾਕ ਦੂਜੇ ਪਸ਼ੂਆਂ ਨੂੰ ਵੱਖਰੀ ਦਿੰਦੇ ਹੋ? ਹਾਂਜੀ, ਇਹਨਾਂ ਨੂੰ ਇਹ ਆਪਣਾ ਘੇ ਦੇਈਦਾ, ਵਿੱਚ ਹਾਲੋਂ ਪਾ ਕੇ ਤੇ ਕਾੜ ਕੇ ਗੁੜ ਪਾ ਕੇ ਦੇਈਦਾ। ਅੱਛਾ, ਹਾਂਜੀ। ਇਹ ਦੂਜੇ ਪਸ਼ੂਆਂ ਨੂੰ ਵੱਖਰਾ ਦਿੰਦੇ ਹੋ ਰਸਮ? ਹਾਂ, ਜੋ ਉਹਨਾਂ ਨੂੰ ਦੂਸਰਾ ਉਹਦੀ ਮੰਮਣੀ ਹੁੰਦੀ ਆ ਜਾਂ ਆਪਣਾ ਖਾਲ ਬੰਡਾ ਜੇ ਉਹ। ਤੇ ਤੁਸੀਂ ਇਹਨਾਂ ਨਾਲ ਕਿੰਨੀ ਥਾਂ ਵਾਹੁੰਦੇ ਹੋ ਹਰ ਸਾਲ? ਹਰ ਸਾਲ ਤਾਂ ਮਾਸ਼ਾਅੱਲਾ ਇਹਨਾਂ ਦਾ ਅਸੀਂ ਤਾਂ ਕਿੱਲਿਆਂ ਦੇ ਕਿੱਲੇ ਘੇਰ ਲਈ ਦੇ ਕਣਕ ਦੇ। ਅੱਛਾ ਜੀ। ਅੱਜ ਵੀ 6-7 ਕਨਾਲ ਥਾਂ ਘੇਰਿਆ, ਉਹਦਾ ਕਿੱਲਾ ਵੀ ਘੇਰ ਲਈਦਾ, 2 ਕਿੱਲੇ ਵੀ ਕੱਢ ਲਈਦੇ ਇੱਕ ਜਗ੍ਹਾ ਹੋਵੇ ਤਾਂ। ਅੱਛਾ, ਕਿਰਾਏ ਤੇ ਕਰਦੇ ਹੋ ਕਿ ਆਪਦੀ ਵਾਹੁੰਦੇ ਹੋ? ਆਪਣੀ ਵੀ ਵਾਹੁੰਦੇ ਆ ਤੇ ਕਿਰਾਏ ਤੇ ਵੀ ਕਰਦੇ ਆ। ਕਿਰਾਇਆ ਕੀ ਰੇਟ ਲੈਂਦੇ ਹੋ ਕਿੱਲਾ ਜੇ ਵਾਹੁੰਦੇ ਹੋ ਤਾਂ ਬੀਜਦੇ ਹੋ ਤਾਂ? ਕਿੱਲੇ ਦੀ 1000 ਰੁਪਇਆ, ਆਪਣਾ ਵਿਗੇ ਦੀ 1000 ਰੁਪਇਆ ਚੱਲਦੀ ਹੈ ਟਰੈਕਟਰ ਵਾਲੀ ਵਾਹੀ ਆ। ਵਾਹੀ? ਹਾਂਜੀ। ਤੇ ਬਿਜਾਈ? ਬਿਜਾਈ ਜਿਹੜੀ ਇਹਦੀ ਹੈਗੀ ਆ ਆਪਣਾ 3000 ਰੁਪਇਆ। 3000 ਕਿੱਲੇ ਦਾ। ਅੱਛਾ ਅੱਛਾ, ਬਮਾਏ ਸੁਹਾਗਾ ਵਿੱਚ ਹੀ। ਅੱਛਾ, ਨਾਲ ਕਿਰਾਇਆ ਵੀ ਕਰ ਲੈਂਦੇ ਹੋ? ਨਾਲ ਕਿਰਾਏ ਦਾ। ਆ ਵੀ ਕਿਰਾਏ ਦਾ ਕੀਤਾ। ਅੱਛਾ, ਇਹ ਵੀ ਕਿਰਾਏ ਦਾ ਸੀ? ਇਹ ਵੀ ਕਿਰਾਏ ਦਾ ਕੀਤਾ। ਠੀਕ ਹੈ ਜੀ, ਥੈਂਕ ਯੂ। ਆਪਣੀ ਜਾਤੀ ਜ਼ਮੀਨ ਕੋਈ ਨਹੀਂ ਹੈਗੀ। ਅੱਛਾ ਅੱਛਾ, ਮਿਹਨਤ ਆਪਣੀ ਕਰਦੇ ਪਏ। ਮਿਹਨਤ ਕਰਦੇ ਹੋ ਤੁਸੀਂ? ਮਿਹਨਤ ਕਰਦੇ। ਚਲੋ ਵਧੀਆ। ਟਰੈਕਟਰ ਆ ਗਏ ਤੇ ਟਰੈਕਟਰਾਂ ਨਾਲ ਤੁਹਾਨੂੰ ਫਰਕ ਨਹੀਂ ਪਿਆ? ਫਿਰ ਟਰੈਕਟਰ ਆਪਦਾ ਕੰਮ ਕਰਨ ਲੱਗ ਗਏ ਤੇ ਇਹਨਾਂ ਨੂੰ ਕੰਮ ਘੱਟ ਨਹੀਂ ਗਿਆ ਇਹਨਾਂ ਦਾ? ਇਹਨਾਂ ਦਾ ਕੰਮ ਬਹੁਤ ਆ ਜੇ ਕਰਨਾ ਹੋਵੇ ਤਾਂ। ਇਹ ਮੁੱਕਦਾ ਹੀ ਨਹੀਂ। ਲੋਕੀ ਇੱਥੇ ਜਰਾ ਪੈਸੇ ਤੋਂ ਥੋੜੇ ਨਾ ਫਿਰ ਗੇੜੇ ਉਨੇ ਲਵਾਉਂਦੇ ਜਿੰਨੇ ਮਾਂ ਜਿਹੜੇ ਡਰੇਲ ਦੇ ਹੁੰਦੇ ਆ। ਅੱਛਾ ਜੀ। ਉਹ ਇਸ ਕਰਕੇ ਥੋੜਾ ਜਿਹਾ ਕੰਮ ਘਟਾਇਆ। ਜਿਹੜਾ ਪੈਸੇ ਦੇਵੇ ਨਗਦ ਉਹਦਾ ਕਰ ਦਈਦਾ। ਉਹ ਕੁਛ ਨਹੀਂ ਚੱਲਦਾ ਬੰਦਾ। ਕਦੀ ਕਿਸਾਨ ਨੂੰ ਤੁਸੀਂ ਆਪਦੇ ਜਾਨਵਰਾਂ ਦੇ ਨਾਲ ਗੱਲਾਂ ਕਰਦੇ ਸੁਣਿਆ? ਜੇ ਨਹੀਂ ਸੁਣਿਆ ਤਾਂ ਅੱਜ ਸੁਣ ਲਓ। ਦੇਖੋ ਕਿਸਾਨ ਕਿਵੇਂ ਆਪਣੇ ਬਲਦਾਂ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦਾ। ਤੱਤਾ ਤੱਤਾ, ਪੈਰ ਪੈਰ, ਉੱਪਰ ਉੱਪਰ, ਹੇਠਾਂ ਹੇਠਾਂ, ਇਹ ਕਿਵੇਂ ਗੱਲਾਂ ਕਰਦਾ ਤੇ ਕਿਵੇਂ ਸਮਝਦੇ ਨੇ। ਦੇਖੋ ਸਾਰੀ ਸਟੋਰੀ।
ਲੈਲਪੁਰ ਦਾ ਨਾਂ ਜੱਗੇ ਜੱਟ ਨਾਲ ਜੁੜਿਆ। ਜੱਗੇ ਮਾਰਿਆ ਲੈਲਪੁਰ ਡਾਕਾ। ਅੱਜ ਤੁਹਾਨੂੰ ਫਿਰ ਲੈਲਪੁਰ ਲੈ ਕੇ ਆਏ ਆ। ਲਹਿੰਦੇ ਪੰਜਾਬ ਦੇ ਲੈਲਪੁਰ ਦਾ ਇਹ ਪਿੰਡ ਆ ਚੀਚਾ। ਚੀਚਾ 254। ਚੀਚਾ ਪਿੰਡ ਫੈਸਲਾਬਾਦੋਂ ਤੁਰੀਏ ਤਾਂ ਉਕਾੜੇ ਤੇ ਸਮੁੰਦਰੀ ਨੂੰ ਜਿਹੜੀ ਸੜਕ ਜਾਂਦੀ ਆ ਉਹਦੇ ਬਿਲਕੁਲ ਉੱਪਰ ਆ। ਤਾਂ ਇਸ ਪਿੰਡ ਦੇ ਵਿੱਚ ਆਪਾਂ ਇਸ ਕਿਸਾਨ ਦੇ ਨਾਲ ਕਰਾਂਗੇ ਗੱਲਾਂ ਬਾਤਾਂ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਕਿਵੇਂ ਹੁੰਦੀ ਸੀ ਪੁਰਾਣੀ ਖੇਤੀ। ਨਾਲੇ ਕਣਕ ਬੀਜਾਂਗੇ ਤੇ ਫਿਰ ਮਾਰਾਂਗੇ ਸੁਹਾਗਾ। ਆਜੋ ਮੇਰੇ ਨਾਲ। ਸੁਣ ਕੁੱਕੜ ਦੀ ਬਾਂਗ ਨੂੰ ਜਾਗ ਪਏ ਕਿਰਸਾਨ, ਹੱਥੀਂ ਦੰਦਲ ਦਾਤੀਆਂ ਖੇਤਾਂ ਦੇ ਵੱਲ ਜਾਣ। ਚਿੜੀ ਚੂਕਦੀ ਟਹਿਣੀਏ ਨੈਣਾ ਵਿੱਚ ਖੁਮਾਰ, ਸਾਂ ਸਾਂ ਕਰਦੀ ਸਿਰਾਂ ਤੋਂ ਉੱਡ ਜਾਂਦੀ ਕੋਈ ਡਾਰ। ਅੱਜ ਦੇ ਤਕਨੀਕੀ ਯੁੱਗ ਦੇ ਵਿੱਚ ਕਿਸਾਨ ਟਰੈਕਟਰ ਲੈ ਕੇ ਸੈਂਕੜੇ ਏਕੜ ਪੈਲੀ ਵਾਹ ਕੇ ਸ਼ਾਮ ਨੂੰ ਘਰੇ ਆ ਜਾਂਦਾ ਹੈ। ਪਰ ਉਦੋਂ ਇੱਕ ਹੀ ਹਲ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਸਾਂ ਅੱਧਾ ਕਿੱਲਾ ਜ਼ਮੀਨ ਵਾਹੀ ਜਾਂਦੀ ਸੀ। ਆਜੋ ਦੇਖੋ ਤੁਸੀਂ ਕਿੰਨੇ ਪਿਆਰ ਦੇ ਨਾਲ ਕਿਸਾਨ ਬਲਦਾਂ ਨਾਲ ਗੱਲਾਂ ਕਰਦਾ ਹੈ। ਕਣਕ ਬੀਜਣ ਲਈ ਜ਼ਮੀਨ ਪਹਿਲਾਂ ਤਿਆਰ ਕੀਤੀ ਹੋਈ ਆ। ਤਾਂ ਡਰਿੱਲ ਦੇ ਨਾਲ 4 ਪੋਰੀਆਂ ਨੇ, 4 ਓਰਾਂ ਨੇ ਡਰਿੱਲ ਦੀਆਂ, ਉਹਦੇ ਨਾਲ ਕਣਕ ਬੀਜਦਾ ਪਿਆ ਵਾ। ਦੇਖੋ ਸਾਡੇ ਇਹ ਚੀਜ਼ਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ ਕਿਤੇ ਵੀ ਸਾਨੂੰ ਇਹ ਦੇਖਣ ਲਈ ਨਹੀਂ ਮਿਲਦਾ ਕਿ ਬਲਦਾਂ ਨਾਲ ਖੇਤੀ ਅੱਜ ਵੀ ਹੁੰਦੀ ਹੋਵੇ। ਤਾਂ ਡਰਿੱਲ ਤੋਂ ਬਾਅਦ ਕਣਕ ਕੇਰਨ ਤੋਂ ਬਾਅਦ ਸੁਹਾਗਾ ਫੇਰਿਆ ਜਾਊਗਾ। ਬਲਦਾਂ ਦੀ ਵਾਹੀ ਜਿਹੜੀ ਆ ਉਹ ਕਿੰਨੀ ਔਖੀ ਹੁੰਦੀ ਆ। ਜਿੱਥੇ ਪਸ਼ੂ ਔਖੇ ਹੁੰਦੇ ਉੱਥੇ ਨਾਲ ਕਿਸਾਨ ਨੂੰ ਵੀ ਜਿਹੜਾ ਹੈਗਾ ਪੂਰੀ ਮੁਸ਼ੱਕਤ ਕਰਨੀ ਪੈਂਦੀ ਆ। ਇਹ ਡਰਿੱਲ ਦੇ ਨਾਲ ਕਣਕ ਦੀ ਬਿਜਾਈ ਹੋ ਰਹੀ ਆ ਤੇ ਇਹ ਪਹਿਲਾਂ ਇਸੇ ਤਰੀਕੇ ਦੇ ਨਾਲ ਬਲਦਾਂ ਦੇ ਨਾਲ ਝੋਟਿਆਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ। ਤੇ ਜਿਹੜੇ ਕਿਸਾਨ ਆ ਉਹ ਸਵੇਰੇ ਤੜਕੇ ਉੱਠ ਕੇ ਕੁੱਕੜ ਦੀ ਬਾਂਗ ਦੇ ਨਾਲ ਕਿਸਾਨ ਉੱਠਦਾ ਸੀਗਾ ਤੇ ਆਪਣੇ ਖੇਤਾਂ 'ਚ ਜਾ ਕੇ ਵਾਹੀ ਕਰਦਾ ਸੀਗਾ। ਸੋ ਇਹ ਵੇਖੋ ਤੁਸੀਂ ਅੱਜ ਵੀ ਬੜੇ ਸਮਿਆਂ ਬਾਅਦ ਅੱਜ ਡਰਿੱਲ ਵੇਖਣ ਨੂੰ ਮਿਲੀ ਹੈ ਕਿ ਡਰਿੱਲ ਦੇ ਨਾਲ ਉਹ ਵੀ ਪਸ਼ੂਆਂ ਦੇ ਨਾਲ ਜਿਹੜੀ ਹੈਗੀ ਆ ਖੇਤੀ ਉਹ ਕਿਸਾਨ ਕਰ ਰਹੇ ਆ। ਕਿਸਾਨ ਆਪਣੇ ਪਸ਼ੂਆਂ ਦੇ ਨਾਲ ਜਿਹੜੀਆਂ ਗੱਲਾਂ ਕਰ ਰਿਹਾ, ਜਿਹੜਾ ਉਹਨਾਂ ਨੂੰ ਇਸ਼ਾਰੇ ਕਰ ਰਿਹਾ, ਇਹ ਰਮਜ਼ਾਂ ਜਿਹੜੀਆਂ ਕਿਸਾਨ ਦੀਆਂ ਸਿਰਫ ਉਹਦੇ ਪਸ਼ੂ ਸਮਝ ਸਕਦੇ ਆ। ਜਿਵੇਂ ਤੱਤਾ ਤੱਤਾ, ਪੈਰ ਪੈਰ, ਹੇਠਾਂ ਹੇਠਾਂ ਕਹੀ ਜਾਂਦਾ, ਕਦੀ ਕਹਿੰਦਾ ਉੱਪਰ ਚੱਲ, ਵੱਟ ਵਾਲੇ ਪਾਸੇ ਨਹੀਂ ਜਾਣਾ, ਵੱਟ ਤੋਂ ਥੱਲੇ ਕਿਵੇਂ ਰਹਿਣਾ, ਸਿੱਧਾ ਤੁਰਨਾ। ਠੀਕ ਹੈ ਜੀ। ਉੱਪਰਲੇ ਦੇ ਇਸ਼ਾਰੇ ਵੱਖਰੇ ਆ, ਹੇਠਲੇ ਬਲਦ ਯਾਨੀ ਖੱਬੇ ਪਾਸੇ ਵਾਲੇ ਦੇ ਵੱਖਰੇ ਆ, ਸੱਜੇ ਪਾਸੇ ਵਾਲੇ ਦੇ ਇਸ਼ਾਰੇ ਵੱਖਰੇ ਆ। ਜਦੋਂ ਉਹਨੂੰ ਇਸ਼ਾਰਾ ਕਰਦਾ ਤਾਂ ਉਹ ਬਲਦ ਆਪਦੇ ਵਾਲੇ ਪਾਸੇ ਖਿੱਚਦਾ। ਜਦੋਂ ਹੇਠਲੇ ਨੂੰ ਇਸ਼ਾਰਾ ਕਰਦਾ ਤਾਂ ਹੇਠਲਾ ਬਲਦ ਆਪਦੇ ਵਾਲੇ ਪਾਸੇ ਖਿੱਚਦਾ ਤੇ ਪਰਲਾ ਘੁੰਮ ਕੇ ਗੇੜਾ ਲੈ ਆਉਂਦਾ। ਪਰਲੇ ਬਲਦ ਨੂੰ ਉੱਪਰ ਵਾਲਾ, ਉੱਤੇ ਵਾਲਾ ਬਲਦ ਕਹਿੰਦੇ। ਜਿਹੜਾ ਤਗੜਾ ਬਲਦ ਹੁੰਦਾ ਜਾਂ ਸਿਆਣਾ ਬਲਦ ਹੁੰਦਾ ਉਹਨੂੰ ਉੱਤੇ ਵਾਲੇ ਪਾਸੇ ਲਾਉਂਦੇ ਆ, ਕਿਉਂਕਿ ਗੇੜਾ ਖੱਬੇ ਪਾਸੇ ਨੂੰ ਮੁੜਨਾ ਹੁੰਦਾ। ਇਸ ਕਰਕੇ ਸੱਜੇ ਪਾਸੇ ਜਿਹੜਾ ਬਲਦ ਲੱਗਦਾ ਉਹ ਤਗੜਾ ਬਲਦ ਜਿਹੜਾ ਹੁੰਦਾ ਜ਼ੋਰ 'ਚ ਉਹਨੂੰ ਲਾਉਂਦੇ ਆ। ਉਹਦਾ ਜ਼ੋਰ ਜ਼ਿਆਦਾ ਲੱਗਦਾ। ਜਦੋਂ ਉੱਤੋਂ ਦੀ ਘੁੰਮ ਕੇ ਆਉਂਦਾ ਉਹਨੂੰ ਘੇਰਾ ਵੀ ਜ਼ਿਆਦਾ ਪੈਂਦਾ, ਕਿਉਂਕਿ ਹੇਠਲੇ ਨੇ ਨਾਲ ਹੀ ਮੁੜ ਪੈਣਾ, ਉੱਪਰਲੇ ਨੇ ਉੱਪਰ ਦੀ ਘੁੰਮ ਕੇ ਉਹਨੂੰ ਘੇਰਾ ਵੀ ਜ਼ਿਆਦਾ ਪੈਣਾ। ਸੋ ਇਹ ਕਈ ਤਰ੍ਹਾਂ ਦੀਆਂ ਜਿਹੜੀਆਂ ਹੈਗੇ ਸੀ ਕੰਮਕਾਰ ਜਾਂ ਕਈ ਤਰ੍ਹਾਂ ਦੇ ਇਹਨਾਂ ਨੂੰ ਪਸ਼ੂਆਂ ਨੂੰ ਬੁਲਾਉਣ ਦੇ, ਪਸ਼ੂਆਂ ਨੂੰ ਸਮਝਾਉਣ ਦੇ ਕਈ ਸ਼ਬਦ ਸੀ ਉਹਨਾਂ ਸਮੇਂ ਜੋ ਸਾਰੇ ਹੁਣ ਗਵਾ ਚੁੱਕਿਆ। ਇਹ ਵੀਡੀਓ ਜਿਹੜੀ ਆ ਇਹ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਅਤੇ ਉਹਦੇ ਨਾਲ ਨਾਲ ਬਜ਼ੁਰਗਾਂ ਨੂੰ ਵੀ ਦਿਖਾਇਓ। ਆਪਦਾ ਪੁਰਾਣਾ ਪੰਜਾਬ ਦੇਖ ਕੇ ਉਹ ਖੁਸ਼ ਹੋਣਗੇ ਤੇ ਅੱਗੇ ਵੀ ਨਾਲ ਤੁਸੀਂ ਦੇਖੀ ਜਾਓ। ਅਖੀਰ ਤੇ ਆਪਾਂ ਇਸ ਵੀਰ ਨਾਲ ਗੱਲ ਵੀ ਕਰਾਂਗੇ ਕਿ ਇਹ ਦਿਹਾੜੀ 'ਚ ਕਿੰਨੀ ਪੈਲੀ ਵਾਹ ਲੈਂਦਾ, ਤਾਂ ਕੀ ਇਹ ਕਿਰਾਇਆ ਵੀ ਕਰਦਾ, ਜੇ ਕਿਰਾਇਆ ਕਰਦਾ ਤੇ ਉਹ ਕਿੰਨਾ ਆ, ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਬਸ ਤੁਸੀਂ ਮੇਰੇ ਨਾਲ ਜੁੜੇ ਰਹੋ ਅਖੀਰ ਤੱਕ। ਆਜੋ। ਜਿਵੇਂ ਹੁਣ ਦੇ ਤਕਨੀਕੀ ਯੁੱਗ ਦੇ ਵਿੱਚ ਡਰਿੱਲ ਨੂੰ ਉੱਚਾ ਨੀਵਾਂ ਕੀਤਾ ਜਾਂਦਾ ਹੈ, ਉਵੇਂ ਇਹ ਜਿਹੜੀਆਂ ਡਰਿੱਲਾਂ ਹੈ ਇਹਨਾਂ ਨੂੰ ਵੀ ਉੱਚਾ ਨੀਵਾਂ ਕਰਨ ਦੀ ਤਕਨੀਕ ਸੀ। ਕਿੰਨਾ ਕੁ ਫਾਲਾ ਤੁਸੀਂ ਥੱਲੇ, ਕਿੰਨੀ ਡੂੰਘੀ ਕਣਕ ਕੇਰਨੀ ਆ, ਕਿੰਨੀ ਉੱਚੀ ਰੱਖਣੀ ਆ, ਜ਼ਮੀਨ ਜ਼ਿਆਦਾ ਗਿੱਲੀ ਹੈ ਤਾਂ ਉੱਚੀ ਰੱਖਣੀ ਆ, ਜੇ ਵੱਤਰ ਘੱਟ ਆ ਤਾਂ ਡੂੰਘਾ ਫਾਲਾ ਜਾਣਾ ਚਾਹੀਦਾ। ਇਹਦੀ ਸੈਟਿੰਗ ਜਿਹੜੀ ਆ ਉਹ ਵੀ ਦਿੱਤੀ ਹੋਈ ਸੀ। ਲਓ ਜੀ, ਕਿਸਾਨ ਨੇ ਡਰਿੱਲ ਲਈ ਜੇ ਖੋਲ ਤੇ ਡਰਿੱਲ ਬੰਦ ਕਰਕੇ ਹੁਣ ਇਹਨੇ ਰੇੜੇ ਤੇ ਲੱਦ ਲੈਣੀ ਆ। ਤੇ ਉਧਰੋਂ ਜਿਹੜਾ ਹੈਗਾ ਮਸਜਿਦ ਦੇ ਵਿੱਚੋਂ ਨਮਾਜ਼ ਪੜ੍ਹਨ ਦੀ ਆਵਾਜ਼ ਵੀ ਤੁਹਾਨੂੰ ਮੱਠੀ ਮੱਠੀ ਸੁਣਾਈ ਦਿੰਦੀ ਹੋਵੇਗੀ। ਕਿੰਨਾ ਸੋਹਣਾ ਦ੍ਰਿਸ਼ ਆ ਪੰਜਾਬ ਦਾ। ਕਿਤੇ ਗੁਰਦੁਆਰਿਆਂ 'ਚੋਂ ਸਾਡੇ ਪਾਠੀ ਸਾਹਿਬਾਨ ਬੋਲਦੇ ਨੇ, ਕਿਤੇ ਮੰਦਰਾਂ ਦੀ ਆਵਾਜ਼ ਆਉਂਦੀ ਆ, ਕਿਤੇ ਮਸਜਿਦਾਂ ਦੇ ਵਿੱਚੋਂ ਮੌਲਵੀ ਸਾਹਿਬ ਜਿਹੜਾ ਉਹ ਬੋਲ ਰਹੇ ਹੁੰਦੇ ਨੇ। ਤਾਂ ਇਹਨੇ ਹੁਣ ਰੇੜੇ ਤੇ ਲੱਦ ਲੈਣਾ ਤੇ ਫਿਰ ਪਾ ਲੈਣਾ ਸੁਹਾਗਾ। ਡਰਿੱਲ ਦੇ ਅਗਲੇ ਬੰਨੇ ਜਿਹੜੀ ਆ ਲੱਕੜ ਇਹਨੇ ਫੜੀ ਹੋਈ ਆ, ਇਹਨੂੰ ਬੇਲ ਕਹਿੰਦੇ ਆ। ਤੇ ਇਵੇਂ ਹਲ ਦਾ ਫਾਲਾ ਹੁੰਦਾ ਪਿੱਛੇ, ਤੇ ਉਹਦੀ ਬੇਲ ਜਿਹੜੀ ਆ ਉਹ ਅੱਗੇ ਪੰਜਾਲੀ ਦੇ ਵਿੱਚ ਫਸਾ ਕੇ ਤੇ ਉਹਨੂੰ ਬੰਨ੍ਹ ਦਿੱਤਾ ਜਾਂਦਾ ਰੱਸਿਆਂ ਦੇ ਨਾਲ। ਲਓ ਜੀ, ਇਹ ਸੁਹਾਗਾ ਹੈ, ਛੋਟਾ ਸੁਹਾਗਾ ਜਿਹੜਾ ਹੈਗਾ ਉਹ ਬਲਦਾਂ ਦੇ ਪਿੱਛੇ ਪਾ ਕੇ ਕਿਸਾਨ ਜਿਹੜੇ ਆ ਉਹ ਸੁਹਾਗਾ ਫਿਰਦੇ ਹੁੰਦੇ ਸੀ। ਇਹ ਪੰਜਾਲੀ ਬਲਦਾਂ ਨੂੰ ਪਾਈ ਹੋਈ ਆ, ਮੈਂ ਅਗਲੇ ਸਿਰੇ ਤੋਂ ਵੀ ਦਿਖਾਵਾਂਗਾ। ਤੇ ਇਹ ਹੁਣ ਰੱਸੇ ਪਾ ਕੇ 2 ਕੰਨੀਆਂ ਤੇ ਸੁਹਾਗੇ ਤੇ ਆਹ ਦੇਖੋ
ਇੰਜ ਰੱਸੇ ਪਾ ਕੇ ਇਹਨੂੰ ਬੰਨ੍ਹ ਦਿੱਤਾ ਜਾਂਦਾ ਸੀਗਾ। ਇਹ ਵਲ ਜਾਨੀ ਬਰਾਬਰ ਕਰਨ ਵਾਸਤੇ ਵਲ ਦਿੰਦੇ ਸੀ ਵੀ ਦੋਵੇਂ ਰੱਸੇ ਜਿਹੜੇ ਉਹ ਪ੍ਰੋਪਰ ਬਰਾਬਰ ਹੋ ਜਾਣ, ਤਾਂ ਕਿ ਵੱਧ ਘਾਟ ਜਿਹੜੀ ਹੈ ਨਾ ਉਹ ਨਾ ਹੋਵੇ। ਤਾਂ ਇਹ ਰੱਸੇ ਬਰਾਬਰ ਕਰਕੇ ਤੇ ਇਹ ਹੁਣ ਫੇਰ ਦੇਗਾ ਸੁਹਾਗਾ ਜਿਹੜੇ ਥਾਂ ਦੇ ਵਿੱਚ ਇਹਨੇ ਕਣਕ ਕੇਰੀ ਸੀ। ਤੇ ਆਜੋ ਤੁਸੀਂ ਅੱਗੇ ਦੇਖੋ, ਅੱਗੇ ਇਸ ਕਿਸਾਨ ਨਾਲ ਗੱਲ ਵੀ ਕਰਾਵਾਂਗੇ ਤੇ ਪੁੱਛਾਂਗੇ ਇਹਨੂੰ ਕਿ ਇੱਕ ਦਿਨ ਵਿੱਚ ਇਹਦੇ ਬਲਦ ਕਿੰਨੀ ਥਾਂ ਵਾਹ ਦਿੰਦੇ ਨੇ ਤੇ ਬਲਦਾਂ ਨੂੰ ਖਵਾਉਂਦਾ ਕੀ ਆ। ਉਹ ਸਾਰੀਆਂ ਗੱਲਾਂ ਅਖੀਰ ਤੇ ਹੋਣਗੀਆਂ। ਨਾਲ ਨਾਲ ਜੁੜੇ ਰਿਹਾ ਕਰੋ ਤੇ ਸ਼ੇਅਰ ਕਰਦੇ ਰਿਹਾ ਕਰੋ ਮਿੱਤਰੋ। ਕਿੰਨੀਆਂ ਸੋਹਣੀਆਂ ਚੀਜ਼ਾਂ ਉਸ ਪੁਰਾਤਨ ਪੰਜਾਬ ਦੀਆਂ, ਉਹਨਾਂ ਬਜ਼ੁਰਗਾਂ ਦੀਆਂ ਗੱਲਾਂ ਤੁਹਾਡੇ ਨਾਲ ਮੈਂ ਕਰਵਾਉਣਾ ਵਾ। ਤੱਤਾ ਬਣੇ ਹਖਾਰ ਹੋ ਗਈ ਕਰਮਾਂ ਵਾਲਿਆ। ਕਿਸਾਨ ਹੁਣ ਜਿਹੜੀ ਕਣਕ ਬੀਜੀ ਸੀ ਉਹਦੇ ਉੱਤੇ ਸੁਹਾਗਾ ਮਾਰ ਰਿਹਾ ਤੇ ਉਹਦੇ ਨਾਲ ਜਿਹੜੀ ਆ ਬਲਦਾਂ ਤੈਨੂੰ ਅੱਲਾ ਦਾ ਦੀ ਜਿਹਦੇ ਨਾਲ ਇਹਨਾਂ ਨੂੰ ਅੱਗੇ ਪਿੱਛੇ ਕਰਦੇ ਆ, ਉਹ ਨਾਲ ਨਾਲ ਉਹ ਬੋਲੀ ਵੀ ਬੋਲਦੇ ਆ। ਤੱਤਾ ਬਣੇ ਤਹਾਂ ਬਣੇ ਤੈਨੂੰ ਅੱਲਾ ਦਾ ਆਸਰਾ ਤਹਾਂ। ਦੇਖੋ ਕਿਵੇਂ ਕਿਸਾਨ ਦੀ ਬੋਲੀ ਜਿਹੜੀ ਆ ਉਹ ਪਸ਼ੂ ਸਮਝ ਜਾਂਦੇ ਆ। ਹਟ ਰੇ ਹਟ ਬਤ ਹਟ। ਜਿਵੇਂ ਕਹਿੰਦੇ ਨਾ ਅੱਜ ਰੋ ਰਿਹਾ ਪੰਜਾਬ ਧਾਹਾਂ ਮਾਰ ਬੇਲੀਆ, ਮੁੱਕ ਗਈ ਤਰਿੰਜਣਾ ਚੋਂ ਚਰਖੇ ਦੀ ਘੂਕ, ਉਵੇਂ ਮੁੱਕੀ ਜਾਂਦਾ ਦਿਲਾਂ ਚੋਂ ਪਿਆਰ ਬੇਲੀਆ। ਸਾਈਡ ਤੇ ਹੋ ਜਾ, ਸਾਈਡ ਤੇ। ਪਸ਼ੂਆਂ ਦੇ ਨਾਲ ਜਿਹੜੀ ਵਾਹੀ ਆ ਹਟ ਹਟ ਉਰੇ ਪੁੱਤ ਕਿੰਨੀ ਔਖੀ ਹੁੰਦੀ ਸੀ। ਕਿਸ ਤਰੀਕੇ ਦੇ ਨਾਲ ਕਿਸਾਨ ਸਵੇਰੇ ਉੱਠ ਕੇ ਜਾ ਕੇ ਬਲਦਾਂ ਨਾਲ ਉਰੇ ਰੱਖ, ਤੈਨੂੰ ਖੈਰ ਹੋ ਗਈ ਸੋਹਣੇ ਲਾਲ ਨੂੰ। ਉਸ ਤੋਂ ਬਾਅਦ ਪਾਣੀ ਦੇ ਕੋਈ ਪ੍ਰਬੰਧ ਨਹੀਂ ਸੀ ਹੁੰਦੇ, ਜਾਂ ਬਰਸਾਤਾਂ ਤੇ ਆਸਰਾ ਹੁੰਦਾ ਸੀ ਤੇ ਜਾਂ ਖੂਹਾਂ ਦਾ ਆਸਰਾ ਕਿਸਾਨੀ ਨੂੰ ਹੁੰਦਾ ਸੀਗਾ। ਅੱਜ ਕੱਲ ਮੋਟਰਾਂ ਵੀ ਆ ਗਈਆਂ, ਟਰੈਕਟਰ ਵੀ ਆ ਗਏ, ਕਿਸਾਨੀ ਸੌਖੀ ਹੋ ਗਈ ਆ। ਇਹ ਪੁਰਾਣੀ ਕਿਸਾਨੀ ਦਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੁਰਾਣੇ ਕਿਸਾਨ ਜਿਹੜੇ ਆ ਉਹ ਕਿੰਨੀ ਮਿਹਨਤ ਕਰਦੇ ਹੁੰਦੇ ਸੀਗੇ ਤੇ ਕਿੰਨੀ ਮਿਹਨਤ ਕਰਨ ਤੋਂ ਬਾਅਦ ਰੋਟੀ ਉਹਨਾਂ ਦੇ ਬੱਚਿਆਂ ਨੂੰ ਨਸੀਬ ਹੁੰਦੀ ਸੀ। ਆ ਰੱਖ ਲਾ, ਤੈਨੂੰ ਅੱਲਾ ਦਾ ਆਸਰਾ ਤਹਾਂ। ਤੱਤਾ ਬਣੇ। ਸੋ ਇਹ ਆ ਉਹ ਪੁਰਾਣੀ ਖੇਤੀ ਕਰਨ ਦੇ ਤਰੀਕੇ ਜਿਹੜੇ ਤੁਹਾਨੂੰ ਅਸੀਂ ਦਿਖਾਏ ਆ। ਮੈਨੂੰ ਲੱਗਦਾ ਕਿ ਸਾਡਾ ਤੁਹਾਨੂੰ ਬਹੁਤ ਚੰਗਾ ਲੱਗਾ ਹੋਊਗਾ ਤੇ ਤੁਸੀਂ ਇਸ ਨੂੰ ਪੂਰਾ ਇੰਜੋਏ ਕੀਤਾ ਹੋਊਗਾ ਤੇ ਬੱਚਿਆਂ ਨੂੰ ਇਹ ਪਤਾ ਲੱਗਾ ਹੋਊਗਾ ਕਿ ਕਿਸਾਨ ਜਿਹੜੇ ਆ ਉਹ ਕਿਸ ਤਰੀਕੇ ਦੇ ਨਾਲ ਪੁਰਾਣੇ ਸਮਿਆਂ ਦੇ ਵਿੱਚ ਖੇਤੀ ਕਰਦੇ ਸੀ, ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ, ਤੇ ਕਿਵੇਂ ਉਹ ਕਣਕਾਂ ਬੀਜਦੇ ਸੀਗੇ। ਤੈਨੂੰ ਕਰਮਾਂ ਵਾਲਿਆ ਖੈਰ ਹੋ ਗਈ ਉਰੇ। ਕੱਲੀ ਕਣਕ ਹੀ ਨਹੀਂ, ਜਦੋਂ ਕਿਤੇ ਝੋਨੇ ਦੀ ਫਸਲ ਜਦੋਂ ਬੀਜੀ ਜਾਂਦੀ ਸੀ ਉਦੋਂ ਜਿਹੜਾ ਰਫੱਡ ਮਾਰੀਦਾ ਸੀ, ਕੱਦੂ ਕਰੀਦਾ ਸੀ, ਉਹ ਵੀ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਹੀ ਕਿਸਾਨ ਸੁਹਾਗਾ ਉਹਦੇ ਚ ਮਾਰਦੇ ਸੀ, ਹਲ ਮਾਰਦੇ ਸੀ। ਤੇ ਅੱਜ ਕਣਕ ਦੀ ਬਿਜਾਈ ਆ, ਸੋ ਤੁਸੀਂ ਦੇਖਿਆ ਕਰਮਾਂ ਵਾਲਿਆ ਤਹਾਂ ਉਹਨੇ ਆਪਣਾ ਸੁਹਾਗਾ ਜਿਹੜਾ ਉਹ ਫਾਈਨਲ ਕਰ ਲਿਆ। ਆ ਜਾ ਉਰੇ। ਕਿੰਨੇ ਸਬਰ ਦੇ ਨਾਲ ਦੇਖੋ ਤੁਸੀਂ ਪਸ਼ੂ ਜਿਹੜੇ ਆ ਉਹਨਾਂ ਨੂੰ ਪਤਾ ਹੈ ਕਿ ਸਾਰਾ ਕੰਮ ਮੁਕਾ ਕੇ ਹੀ ਸਾਨੂੰ ਜਿਹੜਾ ਹੈਗਾ ਵੇਲ ਮਿਲਣੀ ਆ, ਛੁੱਟੀ ਮਿਲਣੀ ਆ। ਤਾਂ ਇਹ ਕਿਸਾਨ ਜਿਹੜੇ ਆ ਇੱਕ ਵੱਖਰੀ ਕਿਸਮ ਦੀ ਖੁਰਾਕ ਵੀ ਇਹਨਾਂ ਨੂੰ ਦਿੰਦੇ ਆ। ਜਿਵੇਂ ਜਿਵੇਂ ਮੌਸਮ ਬਦਲਦਾ ਉਵੇਂ ਉਵੇਂ ਇਹਨਾਂ ਬਲਦਾਂ ਨੂੰ ਤੇਲ ਜਾਂ ਹੋਰ ਵੱਖਰੀਆਂ ਕੌੜੀਆਂ ਕਸੈਲੀਆਂ ਚੀਜ਼ਾਂ ਵੀ ਦਿੰਦੇ ਆ ਤਾਂ ਕਿ ਇਹਨਾਂ 'ਚ ਤਾਕਤ ਬਣੀ ਰਵੇ। ਹੁਣ ਕਰਦੇ ਕਿਸਾਨ ਨਾਲ ਗੱਲ ਤੇ ਆ ਜਾਓ, ਸੁਣੋ ਤੁਸੀਂ ਕਿਸਾਨ ਕੀ ਕਹਿੰਦਾ, ਕਿੰਨੀ ਇਹਨਾਂ ਤੋਂ ਆਮਦਨ ਆ ਤੇ ਕਿੰਨੀ ਪੈਲੀ ਵਾਹੁੰਦਾ। ਆ ਜਾਓ ਸੁਣੋ। 45। ਅੱਛਾ, ਇਹਦੇ ਸਾਈਡਾਂ ਤੇ ਕਿੱਲੀਆਂ ਹੀ ਠੋਕੀਆਂ ਉਹਨਾਂ ਨੂੰ ਅਰਲੀਆਂ ਅਰਲੀ ਕਹਿੰਦੇ ਜੀ। ਹਾਂਜੀ। ਅੱਛਾ ਚਲੋ ਲਾ ਬਸ ਖੋਲ ਲਓ ਤੁਸੀਂ। ਅੱਲਾ ਵਾਰਸ। ਤੇ ਸਾਰੇ ਦਿਨ ਚ ਕਿਸਾਨ ਜੇ ਹਲ ਵਾਵੇ ਤੇ ਕਿੰਨੀ ਪੈਲੀ ਵਾਹ ਲੈਂਦਾ? ਡਰਿਲ ਦਾ ਕਿ ਜਾਂ ਨਹੀਂ, ਇਕੱਲਾ ਹਲ ਕਿੱਲਾ ਬਾਲ ਲੈਂਦਾ ਬੰਦਾ। 1 ਕਿੱਲਾ ਵਗ ਜਾਂਦਾ? ਹਾਂਜੀ, ਕਿੱਲਾ ਬਾਹ ਕੇ ਸੁਹਾਗ ਲੈਂਦਾ। ਤੇ ਪਸ਼ੂ ਥੱਕਦੇ ਨਹੀਂ ਜੀ? ਥੱਕਦੇ, ਇਹਨਾਂ ਨੂੰ ਗੁਜਾਰ ਵੀ ਪੂਰੀ ਦੇਣੀ ਪੈਂਦੀ ਹੈ ਨਾ। ਅੱਛਾ ਜੀ। ਹਾਂਜੀ। ਤੇ ਖੁਰਾਕ ਦੂਜੇ ਪਸ਼ੂਆਂ ਨੂੰ ਵੱਖਰੀ ਦਿੰਦੇ ਹੋ? ਹਾਂਜੀ, ਇਹਨਾਂ ਨੂੰ ਇਹ ਆਪਣਾ ਘੇ ਦੇਈਦਾ, ਵਿੱਚ ਹਾਲੋਂ ਪਾ ਕੇ ਤੇ ਕਾੜ ਕੇ ਗੁੜ ਪਾ ਕੇ ਦੇਈਦਾ। ਅੱਛਾ। ਹਾਂਜੀ। ਇਹ ਦੂਜੇ ਪਸ਼ੂਆਂ ਨੂੰ ਵੱਖਰਾ ਦਿੰਦੇ ਹੋ ਰਸਮ? ਹਾਂ, ਜੋ ਉਹਨਾਂ ਨੂੰ ਦੂਸਰਾ ਉਹਦੀ ਮੰਮਣੀ ਹੁੰਦੀ ਆ ਜਾਂ ਆਪਣਾ ਖਾਲ ਬੰਡਾ ਜੇ ਉਹ। ਤੇ ਤੁਸੀਂ ਇਹਨਾਂ ਨਾਲ ਕਿੰਨੀ ਥਾਂ ਵਾਹੁੰਦੇ ਹੋ ਹਰ ਸਾਲ? ਹਰ ਸਾਲ ਤਾਂ ਮਾਸ਼ਾਅੱਲਾ ਇਹਨਾਂ ਦਾ ਅਸੀਂ ਤਾਂ ਕਿੱਲਿਆਂ ਦੇ ਕਿੱਲੇ ਘੇਰ ਲਈ ਦੇ ਕਣਕ ਦੇ। ਅੱਛਾ ਜੀ। ਅੱਜ ਵੀ 6-7 ਕਨਾਲਾਂ ਥਾਂ ਘੇਰਿਆ, ਉਹਦਾ ਕਿੱਲਾ ਵੀ ਘੇਰ ਲਈਦਾ, 2 ਕਿੱਲੇ ਵੀ ਕੱਢ ਲਈਦੇ ਇੱਕ ਜਗ੍ਹਾ ਹੋਵੇ ਤਾਂ। ਅੱਛਾ, ਕਿਰਾਏ ਤੇ ਕਰਦੇ ਹੋ ਕਿ ਆਪਦੀ ਵਾਹੁੰਦੇ ਹੋ? ਆਪਣੀ ਵੀ ਵਾਹੁੰਦੇ ਆ ਤੇ ਕਿਰਾਏ ਤੇ ਵੀ ਕਰਦੇ ਆ। ਕਿਰਾਇਆ ਕੀ ਰੇਟ ਲੈਂਦੇ ਹੋ ਕਿੱਲਾ ਜੇ ਵਾਹੁੰਦੇ ਹੋ ਤਾਂ ਬੀਜਦੇ ਹੋ ਤਾਂ? ਕਿੱਲੇ ਦੀ 1000 ਰੁਪਇਆ, ਆਪਣਾ ਵਿਗੇ ਦੀ 1000 ਰੁਪਇਆ ਚੱਲਦੀ ਹੈ। ਟਰੈਕਟਰ ਵਾਲੀ ਵਾਹੀ ਆ। ਵਾਹੀ? ਹਾਂਜੀ। ਤੇ ਬਿਜਾਈ ਜਿਹੜੀ ਇਹਦੀ ਹੈਗੀ ਆ ਆਪਣਾ 3000 ਰੁਪਇਆ। 3000 ਕਿੱਲੇ ਦਾ। ਅੱਛਾ ਬਮਾਏ ਸੁਹਾਗਾ ਵਿੱਚ ਹੀ। ਅੱਛਾ, ਨਾਲ ਕਿਰਾਇਆ ਵੀ ਕਰ ਲੈਂਦੇ ਹੋ? ਨਾਲ ਕਿਰਾਏ ਦਾ ਆ ਵੀ ਕਿਰਾਏ ਦਾ ਕੀਤਾ। ਅੱਛਾ, ਇਹ ਵੀ ਕਿਰਾਏ ਦਾ ਸੀ? ਇਹ ਵੀ ਕਿਰਾਏ ਦਾ।
ਠੀਕ ਹੈ ਜੀ, ਥੈਂਕ ਯੂ। ਤੇ ਆਪਣੀ ਜਾਤੀ ਜ਼ਮੀਨ ਕੋਈ ਨਹੀਂ ਹੈਗੀ, ਅੱਛਾ ਅੱਛਾ, ਮਿਹਨਤ ਆਪਣੀ ਕਰਦੇ ਪਏ, ਮਿਹਨਤ ਕਰਦੇ ਹੋ ਤੁਸੀਂ? ਮਿਹਨਤ ਕਰਦੇ ਪਏ। ਚਲੋ ਵਧੀਆ। ਟਰੈਕਟਰ ਆ ਗਏ ਤੇ ਟਰੈਕਟਰਾਂ ਨਾਲ ਤੁਹਾਨੂੰ ਫਰਕ ਨਹੀਂ ਪਿਆ? ਫਿਰ ਟਰੈਕਟਰ ਆਪਦਾ ਕੰਮ ਕਰਨ ਲੱਗ ਗਏ ਤੇ ਇਹਨਾਂ ਨੂੰ ਕੰਮ ਘੱਟ ਨਹੀਂ ਗਿਆ ਇਹਨਾਂ ਦਾ? ਇਹਨਾਂ ਦਾ ਕੰਮ ਬਹੁਤ ਆ ਜੇ ਕਰਨਾ ਹੋਵੇ ਤਾਂ, ਅੱਛਾ। ਮੁੱਕਦਾ ਹੀ ਨਹੀਂ। ਲੋਕੀ ਇੱਥੇ ਜਰਾ ਪੈਸੇ ਤੋਂ ਥੋੜੇ ਜਿਹੇ ਨਾ ਫਿਰ ਗੇੜੇ ਉਨੇ ਲਵਾਉਂਦੇ ਜਿੰਨੇ ਮਾਂ ਜਿਹੜੇ ਡਰੇਲ ਦੇ ਹੁੰਦੇ ਆ, ਅੱਛਾ ਜੀ। ਉਹ ਇਸ ਕਰਕੇ ਥੋੜਾ ਜਿਹਾ ਕੰਮ ਘਟਾਇਆ ਹੈ। ਜਿਹੜਾ ਪੈਸੇ ਦੇਵੇ ਨਗਦ ਉਹਦਾ ਕਰ ਦਈਦਾ। ਉਹ ਕੁਛ ਨਹੀਂ ਚੱਲਦਾ ਬੰਦਾ। ਕਦੀ ਕਿਸਾਨ ਨੂੰ ਤੁਸੀਂ ਆਪਦੇ ਜਾਨਵਰਾਂ ਦੇ ਨਾਲ ਗੱਲਾਂ ਕਰਦੇ ਸੁਣਿਆ? ਜੇ ਨਹੀਂ ਸੁਣਿਆ ਤਾਂ ਅੱਜ ਸੁਣ ਲਓ। ਦੇਖੋ ਕਿਸਾਨ ਕਿਵੇਂ ਆਪਣੇ ਬਲਦਾਂ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦਾ। ਤੱਤਾ ਤੱਤਾ, ਪੈਰ ਪੈਰ, ਹਟਿਆ ਉੱਪਰ ਉੱਪਰ, ਹੇਠਾਂ ਹੇਠਾਂ, ਇਹ ਕਿਵੇਂ ਗੱਲਾਂ ਕਰਦਾ ਤੇ ਕਿਵੇਂ ਸਮਝਦੇ ਨੇ। ਦੇਖੋ ਸਾਰੀ ਸਟੋਰੀ। ਲੈਲਪੁਰ ਦਾ ਨਾਂ ਜੱਗੇ ਜੱਟ ਨਾਲ ਜੁੜਿਆ। ਜੱਗੇ ਮਾਰਿਆ ਲੈਲਪੁਰ ਡਾਕਾ। ਅੱਜ ਤੁਹਾਨੂੰ ਫਿਰ ਲੈਲਪੁਰ ਲੈ ਕੇ ਆਏ ਆ। ਲਹਿੰਦੇ ਪੰਜਾਬ ਦੇ ਲੈਲਪੁਰ ਦਾ ਇਹ ਪਿੰਡ ਆ ਚੀਚਾ। ਚੀਚਾ 254। ਚੀਚਾ ਪਿੰਡ ਫੈਸਲਾਬਾਦੋਂ ਤੁਰੀਏ ਤਾਂ ਉਕਾੜੇ ਤੇ ਸਮੁੰਦਰੀ ਨੂੰ ਜਿਹੜੀ ਸੜਕ ਜਾਂਦੀ ਆ ਉਹਦੇ ਬਿਲਕੁਲ ਉੱਪਰ ਆ। ਤਾਂ ਇਸ ਪਿੰਡ ਦੇ ਵਿੱਚ ਆਪਾਂ ਇਸ ਕਿਸਾਨ ਦੇ ਨਾਲ ਕਰਾਂਗੇ ਗੱਲਾਂ ਬਾਤਾਂ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਕਿਵੇਂ ਹੁੰਦੀ ਸੀ ਪੁਰਾਣੀ ਖੇਤੀ। ਨਾਲੇ ਕਣਕ ਬੀਜਾਂਗੇ ਤੇ ਫਿਰ ਮਾਰਾਂਗੇ ਸੁਹਾਗਾ। ਆਜੋ ਮੇਰੇ ਨਾਲ। ਸੁਣ ਕੁੱਕੜ ਦੀ ਬਾਂਗ ਨੂੰ ਜਾਗ ਪਏ ਕਿਸਾਨ, ਹੱਥੀਂ ਦੰਦਲ ਦਾਤੀਆਂ ਖੇਤਾਂ ਦੇ ਵੱਲ ਜਾਣ। ਚਿੜੀ ਚੂਕਦੀ ਟਹਿਣੀਏ ਨੈਣਾ ਵਿੱਚ ਖੁਮਾਰ, ਸਾਂ ਸਾਂ ਕਰਦੀ ਸਿਰਾਂ ਤੋਂ ਉੱਡ ਜਾਂਦੀ ਕੋਈ ਡਾਰ। ਅੱਜ ਦੇ ਤਕਨੀਕੀ ਯੁੱਗ ਦੇ ਵਿੱਚ ਕਿਸਾਨ ਟਰੈਕਟਰ ਲੈ ਕੇ ਸੈਂਕੜੇ ਏਕੜ ਪੈਲੀ ਵਾਹ ਕੇ ਸ਼ਾਮ ਨੂੰ ਘਰੇ ਆ ਜਾਂਦਾ ਹੈ। ਪਰ ਉਦੋਂ ਇੱਕ ਹੀ ਹਲ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਸਾਂ ਅੱਧਾ ਕਿੱਲਾ ਜ਼ਮੀਨ ਵਾਹੀ ਜਾਂਦੀ ਸੀ। ਆਜੋ ਦੇਖੋ ਤੁਸੀਂ ਕਿੰਨੇ ਪਿਆਰ ਦੇ ਨਾਲ ਕਿਸਾਨ ਬਲਦਾਂ ਨਾਲ ਗੱਲਾਂ ਕਰਦਾ ਹੈ। ਕਣਕ ਬੀਜਣ ਲਈ ਜ਼ਮੀਨ ਪਹਿਲਾਂ ਤਿਆਰ ਕੀਤੀ ਹੋਈ ਆ। ਤਾਂ ਡਰਿੱਲ ਦੇ ਨਾਲ 4 ਪੋਰੀਆਂ ਨੇ, 4 ਔਰਾਂ ਨੇ ਡਰਿੱਲ ਦੀਆਂ, ਉਹਦੇ ਨਾਲ ਕਣਕ ਬੀਜਦਾ ਪਿਆ ਵਾ। ਦੇਖੋ ਸਾਡੇ ਇਹ ਚੀਜ਼ਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ ਕਿਤੇ ਵੀ ਸਾਨੂੰ ਇਹ ਦੇਖਣ ਲਈ ਨਹੀਂ ਮਿਲਦਾ ਕਿ ਬਲਦਾਂ ਨਾਲ ਖੇਤੀ ਅੱਜ ਵੀ ਹੁੰਦੀ ਹੋਵੇ। ਤਾਂ ਡਰਿੱਲ ਤੋਂ ਬਾਅਦ ਕਣਕ ਕਿਰਨ ਤੋਂ ਬਾਅਦ ਸੁਹਾਗਾ ਫੇਰਿਆ ਜਾਊਗਾ। ਬਲਦਾਂ ਦੀ ਵਾਹੀ ਜਿਹੜੀ ਆ ਉਹ ਕਿੰਨੀ ਔਖੀ ਹੁੰਦੀ ਆ। ਜਿੱਥੇ ਪਸ਼ੂ ਔਖੇ ਹੁੰਦੇ ਉੱਥੇ ਨਾਲ ਕਿਸਾਨ ਨੂੰ ਵੀ ਜਿਹੜਾ ਹੈਗਾ ਪੂਰੀ ਮੁਸ਼ੱਕਤ ਕਰਨੀ ਪੈਂਦੀ ਆ। ਇਹ ਡਰਿੱਲ ਦੇ ਨਾਲ ਕਣਕ ਦੀ ਬਿਜਾਈ ਹੋ ਰਹੀ ਆ ਤੇ ਇਹ ਪਹਿਲਾਂ ਇਸੇ ਤਰੀਕੇ ਦੇ ਨਾਲ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ। ਤੇ ਜਿਹੜੇ ਕਿਸਾਨ ਆ ਉਹ ਸਵੇਰੇ ਤੜਕੇ ਉੱਠ ਕੇ ਕੁੱਕੜ ਦੀ ਬਾਂਗ ਦੇ ਨਾਲ ਕਿਸਾਨ ਉੱਠਦਾ ਸੀਗਾ ਤੇ ਆਪਣੇ ਖੇਤਾਂ 'ਚ ਜਾ ਕੇ ਵਾਹੀ ਕਰਦਾ ਸੀਗਾ। ਸੋ ਇਹ ਵੇਖੋ ਤੁਸੀਂ ਅੱਜ ਵੀ ਬੜੇ ਸਮਿਆਂ ਬਾਅਦ ਅੱਜ ਡਰਿੱਲ ਵੇਖਣ ਨੂੰ ਮਿਲੀ ਹੈ ਕਿ ਡਰਿੱਲ ਦੇ ਨਾਲ ਉਹ ਵੀ ਪਸ਼ੂਆਂ ਦੇ ਨਾਲ ਜਿਹੜੀ ਹੈਗੀ ਆ ਖੇਤੀ ਉਹ ਕਿਸਾਨ ਕਰ ਰਹੇ ਆ। ਕਿਸਾਨ ਆਪਣੇ ਪਸ਼ੂਆਂ ਦੇ ਨਾਲ ਜਿਹੜੀਆਂ ਗੱਲਾਂ ਕਰ ਰਿਹਾ, ਜਿਹੜਾ ਉਹਨਾਂ ਨੂੰ ਇਸ਼ਾਰੇ ਕਰ ਰਿਹਾ, ਇਹ ਰਮਜ਼ਾਂ ਜਿਹੜੀਆਂ ਕਿਸਾਨ ਦੀਆਂ ਸਿਰਫ ਉਹਦੇ ਪਸ਼ੂ ਸਮਝ ਸਕਦੇ ਆ। ਜਿਵੇਂ ਤੱਤਾ ਤੱਤਾ, ਪੈਰ ਪੈਰ, ਹੇਠਾਂ ਹੇਠਾਂ ਕਹੀ ਜਾਂਦਾ, ਕਦੀ ਕਹਿੰਦਾ ਉੱਪਰ ਚੱਲ, ਵੱਟ ਵਾਲੇ ਪਾਸੇ ਨਹੀਂ ਜਾਣਾ, ਵੱਟ ਤੋਂ ਥੱਲੇ ਕਿਵੇਂ ਰਹਿਣਾ ਹੈ, ਸਿੱਧਾ ਤੁਰਨਾ ਹੈ। ਠੀਕ ਹੈ ਜੀ। ਉੱਪਰਲੇ ਦੇ ਇਸ਼ਾਰੇ ਵੱਖਰੇ ਆ, ਹੇਠਲੇ ਬਲਦ ਯਾਨੀ ਖੱਬੇ ਪਾਸੇ ਵਾਲੇ ਦੇ ਵੱਖਰੇ ਆ, ਸੱਜੇ ਪਾਸੇ ਵਾਲੇ ਦੇ ਇਸ਼ਾਰੇ ਵੱਖਰੇ ਆ। ਜਦੋਂ ਉਹਨੂੰ ਇਸ਼ਾਰਾ ਕਰਦਾ ਤਾਂ ਉਹ ਬਲਦ ਆਪਦੇ ਵਾਲੇ ਪਾਸੇ ਖਿੱਚਦਾ। ਜਦੋਂ ਹੇਠਲੇ ਨੂੰ ਇਸ਼ਾਰਾ ਕਰਦਾ ਤਾਂ ਹੇਠਲਾ ਬਲਦ ਆਪਦੇ ਵਾਲੇ ਪਾਸੇ ਖਿੱਚਦਾ ਤੇ ਪਰਲਾ ਘੁੰਮ ਕੇ ਗੇੜਾ ਲੈ ਆਉਂਦਾ। ਪਰਲੇ ਬਲਦ ਨੂੰ ਉੱਪਰ ਵਾਲਾ, ਉੱਤੇ ਵਾਲਾ ਬਲਦ ਕਹਿੰਦੇ। ਜਿਹੜਾ ਤਗੜਾ ਬਲਦ ਹੁੰਦਾ ਜਾਂ ਸਿਆਣਾ ਬਲਦ ਹੁੰਦਾ ਉਹਨੂੰ ਉੱਤੇ ਵਾਲੇ ਪਾਸੇ ਲਾਉਂਦੇ ਆ, ਕਿਉਂਕਿ ਗੇੜਾ ਖੱਬੇ ਪਾਸੇ ਨੂੰ ਮੁੜਨਾ ਹੁੰਦਾ। ਇਸ ਕਰਕੇ ਸੱਜੇ ਪਾਸੇ ਜਿਹੜਾ ਬਲਦ ਲੱਗਦਾ ਉਹ ਤਗੜਾ ਬਲਦ ਜਿਹੜਾ ਹੁੰਦਾ ਜ਼ੋਰ 'ਚ ਉਹਨੂੰ ਲਾਉਂਦੇ ਆ। ਉਹਦਾ ਜ਼ੋਰ ਜ਼ਿਆਦਾ ਲੱਗਦਾ। ਜਦੋਂ ਉੱਤੋਂ ਦੀ ਘੁੰਮ ਕੇ ਆਉਂਦਾ ਉਹਨੂੰ ਘੇਰਾ ਵੀ ਜ਼ਿਆਦਾ ਪੈਂਦਾ, ਕਿਉਂਕਿ ਹੇਠਲੇ ਨੇ ਨਾਲ ਹੀ ਮੁੜ ਪੈਣਾ, ਉੱਪਰਲੇ ਨੇ ਉੱਪਰ ਦੀ ਘੁੰਮ ਕੇ ਉਹਨੂੰ ਘੇਰਾ ਵੀ ਜ਼ਿਆਦਾ ਪੈਣਾ। ਸੋ ਇਹ ਕਈ ਤਰ੍ਹਾਂ ਦੀਆਂ ਜਿਹੜੀਆਂ ਹੈਗੇ ਸੀ ਕੰਮਕਾਰ, ਜਾਂ ਕਈ ਤਰ੍ਹਾਂ ਦੇ ਇਹਨਾਂ ਨੂੰ ਪਸ਼ੂਆਂ ਨੂੰ ਬੁਲਾਉਣ ਦੇ, ਪਸ਼ੂਆਂ ਨੂੰ ਸਮਝਾਉਣ ਦੇ ਕਈ ਸ਼ਬਦ ਸੀ ਉਹਨਾਂ ਸਮੇਂ, ਜੋ ਸਾਰੇ ਹੁਣ ਗਵਾ ਚੁੱਕੇ ਆ। ਇਹ ਵੀਡੀਓ ਜਿਹੜੀ ਆ ਇਹ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਅਤੇ ਉਹਦੇ ਨਾਲ ਨਾਲ ਬਜ਼ੁਰਗਾਂ ਨੂੰ ਵੀ ਦਿਖਾਇਓ। ਆਪਦਾ ਪੁਰਾਣਾ ਪੰਜਾਬ ਦੇਖ ਕੇ ਉਹ ਖੁਸ਼ ਹੋਣਗੇ ਤੇ ਅੱਗੇ ਵੀ ਨਾਲ ਤੁਸੀਂ ਦੇਖੀ ਜਾਓ। ਅਖੀਰ ਤੇ ਆਪਾਂ ਇਸ ਵੀਰ ਨਾਲ ਗੱਲ ਵੀ ਕਰਾਂਗੇ ਕਿ ਇਹ ਦਿਹਾੜੀ 'ਚ ਕਿੰਨੀ ਪੈਲੀ ਵਾਹ ਲੈਂਦਾ, ਤਾਂ ਕੀ ਇਹ ਕਿਰਾਇਆ ਵੀ ਕਰਦਾ, ਜੇ ਕਿਰਾਇਆ ਕਰਦਾ ਤੇ ਉਹ ਕਿੰਨਾ ਆ, ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਬਸ ਤੁਸੀਂ ਮੇਰੇ ਨਾਲ ਜੁੜੇ ਰਹੋ ਅਖੀਰ ਤੱਕ। ਆ ਜਾਓ। ਜਿਵੇਂ ਹੁਣ ਦੇ ਤਕਨੀਕੀ ਯੁੱਗ ਦੇ ਵਿੱਚ ਡਰਿੱਲ ਨੂੰ ਉੱਚਾ ਨੀਵਾਂ
ਕੀਤਾ ਜਾਂਦਾ ਹੈ, ਉਵੇਂ ਇਹ ਜਿਹੜੀਆਂ ਡਰਿੱਲਾਂ ਹੈ ਇਹਨਾਂ ਨੂੰ ਵੀ ਉੱਚਾ ਨੀਵਾਂ ਕਰਨ ਦੀ ਤਕਨੀਕ ਸੀ। ਕਿੰਨਾ ਕੁ ਫਾਲਾ ਤੁਸੀਂ ਥੱਲੇ, ਕਿੰਨੀ ਡੂੰਘੀ ਕਣਕ ਕੇਰਨੀ ਆ, ਕਿੰਨੀ ਉੱਚੀ ਰੱਖਣੀ ਆ, ਜ਼ਮੀਨ ਜ਼ਿਆਦਾ ਗਿੱਲੀ ਹੈ ਤਾਂ ਉੱਚੀ ਰੱਖਣੀ ਆ, ਜੇ ਜਵੱਤਰ ਘੱਟ ਆ ਤਾਂ ਡੂੰਘਾ ਫਾਲਾ ਜਾਣਾ ਚਾਹੀਦਾ। ਇਹਦੀ ਸੈਟਿੰਗ ਜਿਹੜੀ ਆ ਉਹ ਵੀ ਦਿੱਤੀ ਹੋਈ ਸੀ। ਲਓ ਜੀ, ਕਿਸਾਨ ਨੇ ਡਰਿੱਲ ਲਈ ਜੇ ਖੋਲ ਤੇ ਡਰਿੱਲ ਬੰਦ ਕਰਕੇ ਹੁਣ ਇਹਨੇ ਰੇੜੇ ਤੇ ਲੱਦ ਲੈਣੀ ਆ। ਤੇ ਉਧਰੋਂ ਜਿਹੜਾ ਹੈਗਾ ਮਸਜਿਦ ਦੇ ਵਿੱਚੋਂ ਨਮਾਜ਼ ਪੜ੍ਹਨ ਦੀ ਆਵਾਜ਼ ਵੀ ਤੁਹਾਨੂੰ ਮੱਠੀ ਮੱਠੀ ਸੁਣਾਈ ਦਿੰਦੀ ਹੋਵੇਗੀ। ਕਿੰਨਾ ਸੋਹਣਾ ਦ੍ਰਿਸ਼ ਆ ਪੰਜਾਬ ਦਾ। ਕਿਤੇ ਗੁਰਦੁਆਰਿਆਂ ਚੋਂ ਸਾਡੇ ਪਾਠੀ ਸਾਹਿਬਾਨ ਬੋਲਦੇ ਨੇ, ਕਿਤੇ ਮੰਦਰਾਂ ਦੀ ਆਵਾਜ਼ ਆਉਂਦੀ ਆ, ਕਿਤੇ ਮਸਜਿਦਾਂ ਦੇ ਵਿੱਚੋਂ ਮੌਲਵੀ ਸਾਹਿਬ ਜਿਹੜਾ ਉਹ ਬੋਲ ਰਹੇ ਹੁੰਦੇ ਨੇ। ਤਾਂ ਇਹਨੇ ਹੁਣ ਰੇੜੇ ਤੇ ਲੱਦ ਲੈਣਾ ਤੇ ਫਿਰ ਪਾ ਲੈਣਾ ਸੁਹਾਗਾ। ਡਰਿੱਲ ਦੇ ਅਗਲੇ ਬੰਨੇ ਜਿਹੜੀ ਆ ਲੱਕੜ ਇਹਨੇ ਫੜੀ ਹੋਈ ਆ, ਇਹਨੂੰ ਬੇਲ ਕਹਿੰਦੇ ਆ। ਤੇ ਇਵੇਂ ਹਲਦਾ ਫਾਲਾ ਹੁੰਦਾ ਪਿੱਛੇ, ਤੇ ਉਹਦੀ ਬੇਲ ਜਿਹੜੀ ਆ ਉਹ ਅੱਗੇ ਪੰਜਾਲੀ ਦੇ ਵਿੱਚ ਫਸਾ ਕੇ ਤੇ ਉਹਨੂੰ ਬੰਨ੍ਹ ਦਿੱਤਾ ਜਾਂਦਾ ਰੱਸਿਆਂ ਦੇ ਨਾਲ। ਲਓ ਜੀ, ਇਹ ਸੁਹਾਗਾ ਹੈ, ਛੋਟਾ ਸੁਹਾਗਾ ਜਿਹੜਾ ਹੈਗਾ ਉਹ ਬਲਦਾਂ ਦੇ ਪਿੱਛੇ ਪਾ ਕੇ ਕਿਸਾਨ ਜਿਹੜੇ ਆ ਉਹ ਸੁਹਾਗਾ ਫੇਰਦੇ ਹੁੰਦੇ ਸੀ। ਇਹ ਪੰਜਾਲੀ ਬਲਦਾਂ ਨੂੰ ਪਾਈ ਹੋਈ ਆ, ਮੈਂ ਅਗਲੇ ਸਿਰੇ ਤੋਂ ਵੀ ਦਿਖਾਵਾਂਗਾ। ਤੇ ਇਹ ਹੁਣ ਰੱਸੇ ਪਾ ਕੇ ਦੋ ਕੰਨੀਆਂ ਤੇ ਸੁਹਾਗੇ ਦੇ, ਆਹ ਦੇਖੋ ਇੰਜ ਰੱਸੇ ਪਾ ਕੇ ਇਹਨੂੰ ਬੰਨ੍ਹ ਦਿੱਤਾ ਜਾਂਦਾ ਸੀਗਾ। ਇਹ ਵਲ ਜਾਨੀ ਬਰਾਬਰ ਕਰਨ ਵਾਸਤੇ ਵਲ ਦਿੰਦੇ ਸੀ ਵੀ ਦੋਵੇਂ ਰੱਸੇ ਜਿਹੜੇ ਉਹ ਪ੍ਰੋਪਰ ਬਰਾਬਰ ਹੋ ਜਾਣ, ਤਾਂ ਕਿ ਵੱਧ ਘਾਟ ਜਿਹੜੀ ਹੈ ਨਾ ਉਹ ਨਾ ਹੋਵੇ। ਤਾਂ ਇਹ ਰੱਸੇ ਬਰਾਬਰ ਕਰਕੇ ਤੇ ਇਹ ਹੁਣ ਫੇਰ ਦੇਗਾ ਸੁਹਾਗਾ ਜਿਹੜੇ ਥਾਂ ਦੇ ਵਿੱਚ ਇਹਨੇ ਕਣਕ ਕੇਰੀ ਸੀ। ਤੇ ਆਜੋ ਤੁਸੀਂ ਅੱਗੇ ਦੇਖੋ, ਅੱਗੇ ਇਸ ਕਿਸਾਨ ਨਾਲ ਗੱਲ ਵੀ ਕਰਾਵਾਂਗੇ ਤੇ ਪੁੱਛਾਂਗੇ ਇਹਨੂੰ ਕਿ ਇੱਕ ਦਿਨ ਵਿੱਚ ਇਹਦੇ ਬਲਦ ਕਿੰਨੀ ਥਾਂ ਵਾਹ ਦਿੰਦੇ ਨੇ ਤੇ ਬਲਦਾਂ ਨੂੰ ਖਵਾਉਂਦਾ ਕੀ ਆ। ਉਹ ਸਾਰੀਆਂ ਗੱਲਾਂ ਅਖੀਰ ਤੇ ਹੋਣਗੀਆਂ। ਨਾਲ ਨਾਲ ਜੁੜੇ ਰਿਹਾ ਕਰੋ ਤੇ ਸ਼ੇਅਰ ਕਰਦੇ ਰਿਹਾ ਕਰੋ ਮਿੱਤਰੋ। ਕਿੰਨੀਆਂ ਸੋਹਣੀਆਂ ਚੀਜ਼ਾਂ ਉਸ ਪੁਰਾਤਨ ਪੰਜਾਬ ਦੀਆਂ, ਉਹਨਾਂ ਬਜ਼ੁਰਗਾਂ ਦੀਆਂ ਗੱਲਾਂ ਤੁਹਾਡੇ ਨਾਲ ਮੈਂ ਕਰਵਾਉਣਾ ਵਾ। ਤੱਤਾ ਬਣੇ ਅਖਾਰ ਹੋ ਗਈ ਕਰਮਾਂ ਵਾਲਿਆ। ਕਿਸਾਨ ਹੁਣ ਜਿਹੜੀ ਕਣਕ ਬੀਜੀ ਸੀ ਉਹਦੇ ਉੱਤੇ ਸੁਹਾਗਾ ਮਾਰ ਰਿਹਾ ਤੇ ਉਹਦੇ ਨਾਲ ਜਿਹੜੀ ਹੈ ਬਲਦਾਂ ਤੈਨੂੰ ਦੀ ਅੱਲਾ ਦਾ ਬੋਲੀ ਆ ਜਿਹਦੇ ਨਾਲ ਇਹਨਾਂ ਨੂੰ ਅੱਗੇ ਪਿੱਛੇ ਕਰਦੇ ਆ, ਉਹ ਨਾਲ ਨਾਲ ਉਹ ਬੋਲੀ ਬੋਲਦੇ ਆ। ਤੱਤਾ ਬਣੇ ਤਹਾਂ ਬਣੇ ਤੈਨੂੰ ਅੱਲਾ ਦਾ ਆਸਰਾ ਤਹਾਂ। ਦੇਖੋ ਕਿਵੇਂ ਕਿਸਾਨ ਦੀ ਬੋਲੀ ਜਿਹੜੀ ਆ ਉਹ ਪਸ਼ੂ ਸਮਝ ਜਾਂਦੇ ਆ। ਹਟ ਰੇ ਹਟ ਪੁੱਤ ਹਟ। ਜਿਵੇਂ ਕਹਿੰਦੇ ਨਾ, ਅੱਜ ਰੋ ਰਿਹਾ ਪੰਜਾਬ ਤਾਹਾਂ ਮਾਰ ਬੇਲੀਆ, ਮੁੱਕ ਗਈ ਤਰਿੰਜਣਾ ਚੋਂ ਚਰਖੇ ਦੀ ਘੂਕ, ਉਵੇਂ ਮੁੱਕੀ ਜਾਂਦਾ ਦਿਲਾਂ ਚੋਂ ਪਿਆਰ ਬੇਲੀਆ। ਸਾਈਡ ਤੇ ਹੋ ਜਾ, ਸਾਈਡ ਤੇ। ਪਸ਼ੂਆਂ ਦੇ ਨਾਲ ਜਿਹੜੀ ਵਾਹੀ ਆ ਕਿੰਨੀ ਔਖੀ ਹੁੰਦੀ ਸੀ। ਕਿਸ ਤਰੀਕੇ ਦੇ ਨਾਲ ਕਿਸਾਨ ਸਵੇਰੇ ਉੱਠ ਕੇ ਜਾ ਕੇ ਬਲਦਾਂ ਨਾਲ ਆਪਣੇ ਰੱਖ ਤੈਨੂੰ ਖੈਰ ਹੋ ਗਈ ਸੋਹਣੇ ਲਾਲ ਨੂੰ ਸੀ। ਉਸ ਤੋਂ ਬਾਅਦ ਪਾਣੀ ਦੇ ਕੋਈ ਪ੍ਰਬੰਧ ਨਹੀਂ ਸੀ ਹੁੰਦੇ, ਜਾਂ ਬਰਸਾਤਾਂ ਤੇ ਆਸਰਾ ਹੁੰਦਾ ਸੀ ਤੇ ਜਾਂ ਖੂਹਾਂ ਦਾ ਆਸਰਾ ਕਿਸਾਨੀ ਨੂੰ ਹੁੰਦਾ ਸੀਗਾ। ਅੱਜ ਕੱਲ ਮੋਟਰਾਂ ਵੀ ਆ ਗਈਆਂ, ਟਰੈਕਟਰ ਵੀ ਆ ਗਏ, ਕਿਸਾਨੀ ਸੌਖੀ ਹੋ ਗਈ ਆ। ਇਹ ਪੁਰਾਣੀ ਕਿਸਾਨੀ ਦਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੁਰਾਣੇ ਕਿਸਾਨ ਜਿਹੜੇ ਆ ਉਹ ਕਿੰਨੀ ਮਿਹਨਤ ਕਰਦੇ ਹੁੰਦੇ ਸੀਗੇ ਤੇ ਕਿੰਨੀ ਮਿਹਨਤ ਕਰਨ ਤੋਂ ਬਾਅਦ ਰੋਟੀ ਉਹਨਾਂ ਦੇ ਬੱਚਿਆਂ ਨੂੰ ਨਸੀਬ ਹੁੰਦੀ ਸੀ। ਆ ਰੱਖ ਲਾ ਤੈਨੂੰ ਅੱਲਾ ਦਾ ਆਸਰਾ ਤਹਾਂ। ਤੱਤਾ ਬਣੇ। ਸੋ ਇਹ ਆ ਉਹ ਪੁਰਾਣੀ ਖੇਤੀ ਕਰਨ ਦੇ ਤਰੀਕੇ ਜਿਹੜੇ ਤੁਹਾਨੂੰ ਅਸੀਂ ਦਿਖਾਏ ਆ। ਮੈਨੂੰ ਲੱਗਦਾ ਕਿ ਸਾਡਾ ਵੀ ਤੁਹਾਨੂੰ ਬਹੁਤ ਚੰਗਾ ਲੱਗਾ ਹੋਊਗਾ ਤੇ ਤੁਸੀਂ ਇਸ ਨੂੰ ਪੂਰਾ ਇੰਜੋਏ ਕੀਤਾ ਹੋਊਗਾ ਤੇ ਬੱਚਿਆਂ ਨੂੰ ਵੀ ਪਤਾ ਲੱਗਾ ਹੋਊਗਾ ਕਿ ਕਿਸਾਨ ਜਿਹੜੇ ਆ ਉਹ ਕਿਸ ਤਰੀਕੇ ਦੇ ਨਾਲ ਪੁਰਾਣੇ ਸਮਿਆਂ ਦੇ ਵਿੱਚ ਖੇਤੀ ਕਰਦੇ ਸੀ, ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ, ਤੇ ਕਿਵੇਂ ਉਹ ਕਣਕਾਂ ਬੀਜਦੇ ਸੀਗੇ। ਤੈਨੂੰ ਕਰਮਾਂ ਵਾਲਿਆ ਖੈਰ ਹੋ ਗਈ ਉਰੇ। ਕੱਲੀ ਕਣਕ ਹੀ ਨਹੀਂ, ਜਦੋਂ ਕਿਤੇ ਝੋਨੇ ਦੀ ਫਸਲ ਜਦੋਂ ਬੀਜੀ ਜਾਂਦੀ ਸੀ ਉਦੋਂ ਜਿਹੜਾ ਰਫੱਡ ਮਾਰੀਦਾ ਸੀ, ਕੱਦੂ ਕਰੀਦਾ ਸੀ, ਉਹ ਵੀ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਹੀ ਕਿਸਾਨ ਸੁਹਾਗਾ ਉਹਦੇ ਚ ਮਾਰਦੇ ਸੀ, ਹਲ ਮਾਰਦੇ ਸੀਗੇ। ਤੇ ਅੱਜ ਕਣਕ ਦੀ ਬਿਜਾਈ ਆ, ਸੋ ਤੁਸੀਂ ਦੇਖਿਆ ਕਰਮਾਂ ਵਾਲਿਆ ਤਹਾਂ ਉਹਨੇ ਆਪਣਾ ਸੁਹਾਗਾ ਜਿਹੜਾ ਉਹ ਫਾਈਨਲ ਕਰ ਲਿਆ। ਆ ਜਾ ਉਰੇ। ਕਿੰਨੇ ਸਬਰ ਦੇ ਨਾਲ ਦੇਖੋ ਤੁਸੀਂ ਪਸ਼ੂ ਜਿਹੜੇ ਆ ਉਹਨਾਂ ਨੂੰ ਪਤਾ ਹੈ ਕਿ ਸਾਰਾ ਕੰਮ ਮੁਕਾ ਕੇ ਹੀ ਸਾਨੂੰ ਜਿਹੜਾ ਹੈਗਾ ਵੇਲ ਮਿਲਣੀ ਆ, ਛੁੱਟੀ ਮਿਲਣੀ ਆ। ਤਾਂ ਇਹ ਕਿਸਾਨ ਜਿਹੜੇ ਆ ਇੱਕ ਵੱਖਰੀ ਕਿਸਮ ਦੀ ਖੁਰਾਕ ਵੀ ਇਹਨਾਂ ਨੂੰ ਦਿੰਦੇ ਆ। ਜਿਵੇਂ ਜਿਵੇਂ ਮੌਸਮ ਬਦਲਦਾ ਹੈ ਉਵੇਂ ਉਵੇਂ ਇਹਨਾਂ ਬਲਦਾਂ ਨੂੰ ਤੇਲ ਜਾਂ ਹੋਰ ਵੱਖਰੀਆਂ ਵੱਖਰੀਆਂ ਕੌੜੀਆਂ ਕਸੈਲੀਆਂ ਚੀਜ਼ਾਂ ਵੀ ਦਿੰਦੇ ਆ ਤਾਂ ਕਿ ਇਹਨਾਂ 'ਚ ਤਾਕਤ ਬਣੀ ਰਵੇ। ਹੁਣ ਕਰਦੇ ਕਿਸਾਨ ਨਾਲ ਗੱਲ ਤੇ ਆ ਜਾਓ, ਸੁਣੋ ਤੁਸੀਂ ਕਿਸਾਨ ਕੀ ਕਹਿੰਦਾ ਹੈ, ਕਿੰਨੀ ਇਹਨਾਂ ਤੋਂ ਆਮਦਨ ਤੇ ਕਿੰਨੀ ਪੈਲੀ ਵਾਹੁੰਦਾ। ਆ ਜਾਓ ਸੁਣੋ। 45। ਅੱਛਾ, ਤੇ ਇਹਦੇ ਸਾਈਡਾਂ ਤੇ ਕਿੱਲੀਆਂ ਹੀ ਠੋਕੀਆਂ ਉਹਨਾਂ ਨੂੰ ਅਰਲੀਆਂ। ਅਰਲੀ ਕਹਿੰਦੇ ਜੀ? ਹਾਂਜੀ। ਅੱਛਾ ਅੱਛਾ, ਚਲੋ ਲਾ ਬਸ ਖੋਲ ਲਓ ਤੁਸੀਂ।
ਅੱਲਾ ਵਾਰਸ ਤੇ ਸਾਰੇ ਦਿਨ ਚ ਕਿਸਾਨ ਜੇ ਹਲ ਵਾਵੇ ਹਾਂਜੀ। ਤੇ ਕਿੰਨੀ ਪੈਲੀ ਵਾਹ ਲੈਂਦਾ? ਆ ਡਰਿਲ ਦਾ ਕਿ ਜਾਂ ਨਹੀਂ, ਇਕੱਲਾ ਆਪਣਾ ਹਲ ਹਲ ਕਿੱਲਾ ਬਾਲ ਲੈਂਦਾ ਬੰਦਾ। 1 ਕਿੱਲਾ ਵਗ ਜਾਂਦਾ? ਹਾਂਜੀ, ਕਿੱਲਾ ਬਾਹ ਕੇ ਸੁਹਾਗ ਲੈਂਦਾ। ਤੇ ਪਸ਼ੂ ਥੱਕਦੇ ਨਹੀਂ ਜੀ? ਥੱਕਦਾ ਇਹਨਾਂ ਨੂੰ ਗੁਜਾ ਵੀ ਫਿਰ ਪੂਰੀ ਦੇਣੀ ਪੈਂਦੀ ਹੈ ਨਾ। ਅੱਛਾ ਜੀ। ਹਾਂਜੀ ਤੇ ਖੁਰਾਕ ਦੂਜੇ ਪਸ਼ੂਆਂ ਨੂੰ ਵੱਖਰੀ ਦਿੰਦੇ ਹੋ? ਹਾਂਜੀ, ਇਹਨਾਂ ਨੂੰ ਇਹ ਆਪਣਾ ਘੇ ਦੇਈਦਾ, ਵਿੱਚ ਹਾਲੋਂ ਪਾ ਕੇ ਤੇ ਕਾੜ ਕੇ ਗੁੜ ਪਾ ਕੇ ਦੇਈਦਾ। ਅੱਛਾ, ਹਾਂਜੀ ਇਹ ਦੂਜੇ ਪਸ਼ੂਆਂ ਨੂੰ ਵੱਖਰਾ ਦਿੰਦੇ ਹੋ ਰਸਮ? ਹਾਂ, ਜੋ ਉਹਨਾਂ ਨੂੰ ਦੂਸਰਾ ਉਹਦੀ ਮੰਮਣੀ ਹੁੰਦੀ ਆ ਜਾਂ ਆਪਣਾ ਖਾਲ ਬੰਡਾ ਜੇ ਉਹ। ਤੇ ਤੁਸੀਂ ਇਹਨਾਂ ਨਾਲ ਕਿੰਨੀ ਹੁਣ ਥਾਂ ਵਾਹੁੰਦੇ ਹੋ ਹਰ ਸਾਲ? ਹਰ ਸਾਲ ਤਾਂ ਮਾਸ਼ਾਅੱਲਾ ਇਹਨਾਂ ਦਾ ਅਸੀਂ ਤਾਂ ਕਿੱਲਿਆਂ ਦੇ ਕਿੱਲੇ ਘੇਰ ਲਈ ਦੇ ਕਣਕ ਦੇ। ਅੱਛਾ ਜੀ। ਅੱਜ ਵੀ 6-7 ਕਨਾਲਾਂ ਥਾਂ ਘੇਰਿਆ, ਉਹਦਾ ਕਿੱਲਾ ਵੀ ਘੇਰ ਲਈਦਾ, 2 ਕਿੱਲੇ ਵੀ ਕੱਢ ਲਈਦੇ ਇੱਕ ਜਗ੍ਹਾ ਹੋਵੇ ਤਾਂ। ਅੱਛਾ, ਕਿਰਾਏ ਤੇ ਕਰਦੇ ਹੋ ਕਿ ਆਪਦੀ ਵਾਹੁੰਦੇ ਹੋ? ਆਪਣੀ ਵੀ ਵਾਹੁੰਦੇ ਆ ਤੇ ਕਿਰਾਏ ਤੇ ਵੀ ਕਰਦੇ ਆ। ਕਿਰਾਇਆ ਕੀ ਰੇਟ ਲੈਂਦੇ ਹੋ ਕਿੱਲਾ ਜੇ ਵਾਹੁੰਦੇ ਹੋ ਤਾਂ ਬੀਜਦੇ ਹੋ ਤਾਂ? ਕਿੱਲੇ ਦੀ 1000 ਰੁਪਇਆ, ਆਪਣਾ ਵਿਗੇ ਦੀ 1000 ਰੁਪਇਆ ਚੱਲਦੀ ਹੈ, ਟਰੈਕਟਰ ਵਾਲੀ ਵਾਹੀ ਆ। ਵਾਹੀ ਹਾਂਜੀ, ਤੇ ਬਿਜਾਈ? ਬਿਜਾਈ ਜਿਹੜੀ ਇਹਦੀ ਹੈਗੀ ਆ ਆਪਣਾ 3000 ਰੁਪਇਆ। 3000? 3000 ਕਿੱਲੇ ਦਾ। ਅੱਛਾ ਅੱਛਾ ਬਮਾਏ ਸੁਹਾਗਾ ਵਿੱਚ ਹੀ ਅੱਛਾ, ਨਾਲ ਕਿਰਾਇਆ ਵੀ ਕਰ ਲੈਂਦੇ ਹੋ? ਨਾਲ ਕਿਰਾਏ ਦਾ ਆ ਵੀ ਕਿਰਾਏ ਦਾ ਕੀਤਾ। ਅੱਛਾ, ਇਹ ਵੀ ਕਿਰਾਏ ਦਾ ਸੀ? ਇਹ ਵੀ ਕਿਰਾਏ ਦਾ ਵੀ। ਠੀਕ ਹੈ ਜੀ, ਥੈਂਕ ਯੂ। ਆਪਣੀ ਜਾਤੀ ਜ਼ਮੀਨ ਕੋਈ ਨਹੀਂ ਹੈਗੀ, ਅੱਛਾ ਅੱਛਾ, ਮਿਹਨਤ ਆਪਣੀ ਕਰਦੇ ਪਏ। ਮਿਹਨਤ ਕਰਦੇ ਹੋ ਤੁਸੀਂ? ਮਿਹਨਤ ਕਰਦੇ ਪਏ। ਚਲੋ ਵਧੀਆ। ਟਰੈਕਟਰ ਆ ਗਏ ਤੇ ਟਰੈਕਟਰਾਂ ਨਾਲ ਤੁਹਾਨੂੰ ਫਰਕ ਨਹੀਂ ਪਿਆ? ਫਿਰ ਟਰੈਕਟਰ ਆਪਦਾ ਕੰਮ ਕਰਨ ਲੱਗ ਗਏ ਤੇ ਇਹਨਾਂ ਨੂੰ ਕੰਮ ਘਟ ਨਹੀਂ ਗਿਆ ਇਹਨਾਂ ਦਾ? ਇਹਨਾਂ ਦਾ ਕੰਮ ਬਹੁਤ ਆ ਜੇ ਕਰਨਾ ਹੋਵੇ ਤਾਂ। ਇਹ ਅੱਛਾ। ਮੁੱਕਦਾ ਹੀ ਨਹੀਂ। ਲੋਕੀ ਇੱਥੇ ਜਰਾ ਪੈਸੇ ਤਾਂ ਥੋੜੇ ਜਿਹੇ ਨਾ ਫਿਰ ਜਿਹੜੇ ਉਨੇ ਲਵਾਉਂਦੇ ਜਿੰਨੇ ਮਾਂ ਜਿਹੜੇ ਡਰੇਲ ਦੇ ਹੁੰਦੇ ਆ। ਅੱਛਾ ਜੀ। ਉਹ ਇਸ ਕਰਕੇ ਥੋੜਾ ਜਿਹਾ ਕੰਮ ਘਟਾਇਆ ਹੈ। ਜਿਹੜਾ ਪੈਸੇ ਦੇਵੇ ਨਗਦ ਉਹਦਾ ਕਰ ਦੀਦਾ। ਕੁਛ ਨਹੀਂ ਚੱਲਦਾ ਬੰਦਾ। ਕਦੀ ਕਿਸਾਨ ਨੂੰ ਤੁਸੀਂ ਆਪਦੇ ਜਾਨਵਰਾਂ ਦੇ ਨਾਲ ਗੱਲਾਂ ਕਰਦੇ ਸੁਣਿਆ? ਜੇ ਨਹੀਂ ਸੁਣਿਆ ਤਾਂ ਅੱਜ ਸੁਣ ਲਓ। ਦੇਖੋ ਕਿਸਾਨ ਕਿਵੇਂ ਆਪਣੇ ਬਲਦਾਂ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦਾ। ਤੱਤਾ ਤੱਤਾ, ਪੈਰ ਪੈਰ, ਉੱਪਰ ਉੱਪਰ, ਹੇਠਾਂ ਹੇਠਾਂ, ਇਹ ਕਿਵੇਂ ਗੱਲਾਂ ਕਰਦਾ ਤੇ ਕਿਵੇਂ ਸਮਝਦੇ ਨੇ। ਦੇਖੋ ਸਾਰੀ ਸਟੋਰੀ। ਲੈਲਪੁਰ ਦਾ ਨਾਂ ਜੱਗੇ ਜੱਟ ਨਾਲ ਜੁੜਿਆ। ਜੱਗੇ ਮਾਰਿਆ ਲੈਲਪੁਰ ਡਾਕਾ। ਅੱਜ ਤੁਹਾਨੂੰ ਫਿਰ ਲੈਲਪੁਰ ਲੈ ਕੇ ਆਏ ਆ। ਲਹਿੰਦੇ ਪੰਜਾਬ ਦੇ ਲੈਲਪੁਰ ਦਾ ਇਹ ਪਿੰਡ ਆ ਚੀਚਾ। ਚੀਚਾ 254। ਚੀਚਾ ਪਿੰਡ ਫੈਸਲਾਬਾਦੋਂ ਤੁਰੀਏ ਤਾਂ ਉਕਾੜੇ ਤੇ ਸਮੁੰਦਰੀ ਨੂੰ ਜਿਹੜੀ ਸੜਕ ਜਾਂਦੀ ਆ ਉਹਦੇ ਬਿਲਕੁਲ ਉੱਪਰ ਆ। ਤਾਂ ਇਸ ਪਿੰਡ ਦੇ ਵਿੱਚ ਆਪਾਂ ਇਸ ਕਿਸਾਨ ਦੇ ਨਾਲ ਕਰਾਂਗੇ ਗੱਲਾਂ ਬਾਤਾਂ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਕਿਵੇਂ ਹੁੰਦੀ ਸੀ ਪੁਰਾਣੀ ਖੇਤੀ। ਨਾਲੇ ਕਣਕ ਬੀਜਾਂਗੇ ਤੇ ਫਿਰ ਮਾਰਾਂਗੇ ਸੁਹਾਗਾ। ਆਜੋ ਮੇਰੇ ਨਾਲ। ਸੁਣ ਕੁੱਕੜ ਦੀ ਬਾਂਗ ਨੂੰ ਜਾਗ ਪਏ ਕਿਸਾਨ, ਹੱਥੀਂ ਦੰਦਲ ਦਾਤੀਆਂ ਖੇਤਾਂ ਦੇ ਵੱਲ ਜਾਣ। ਚਿੜੀ ਚੂਕਦੀ ਟਹਿਣੀਏ ਨੈਣਾ ਵਿੱਚ ਖੁਮਾਰ, ਸਾਂ ਸਾਂ ਕਰਦੀ ਸਿਰਾਂ ਤੋਂ ਉੱਡ ਜਾਂਦੀ ਕੋਈ ਡਾਰ। ਅੱਜ ਦੇ ਤਕਨੀਕੀ ਯੁੱਗ ਦੇ ਵਿੱਚ ਕਿਸਾਨ ਟਰੈਕਟਰ ਲੈ ਕੇ ਸੈਂਕੜੇ ਏਕੜ ਪੈਲੀ ਵਾਹ ਕੇ ਸ਼ਾਮ ਨੂੰ ਘਰੇ ਆ ਜਾਂਦਾ ਹੈ। ਪਰ ਉਦੋਂ ਇੱਕ ਹੀ ਹਲ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਸਾਂ ਅੱਧਾ ਕਿੱਲਾ ਜ਼ਮੀਨ ਵਾਹੀ ਜਾਂਦੀ ਸੀ। ਆਜੋ ਦੇਖੋ ਤੁਸੀਂ ਕਿੰਨੇ ਪਿਆਰ ਦੇ ਨਾਲ ਕਿਸਾਨ ਬਲਦਾਂ ਨਾਲ ਗੱਲਾਂ ਕਰਦਾ ਹੈ। ਕਣਕ ਬੀਜਣ ਲਈ ਜ਼ਮੀਨ ਪਹਿਲਾਂ ਤਿਆਰ ਕੀਤੀ ਹੋਈ ਆ। ਤਾਂ ਡਰਿੱਲ ਦੇ ਨਾਲ 4 ਪੋਰੀਆਂ ਨੇ, 4 ਓਰਾਂ ਨੇ ਡਰਿੱਲ ਦੀਆਂ, ਉਹਦੇ ਨਾਲ ਕਣਕ ਬੀਜਦਾ ਪਿਆ ਵਾ। ਦੇਖੋ ਸਾਡੇ ਇਹ ਚੀਜ਼ਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ ਕਿਤੇ ਵੀ ਸਾਨੂੰ ਇਹ ਦੇਖਣ ਲਈ ਨਹੀਂ ਮਿਲਦਾ ਕਿ ਬਲਦਾਂ ਨਾਲ ਖੇਤੀ ਅੱਜ ਵੀ ਹੁੰਦੀ ਹੋਵੇ। ਤਾਂ ਡਰਿੱਲ ਤੋਂ ਬਾਅਦ ਕਣਕ ਕੇਰਨ ਤੋਂ ਬਾਅਦ ਸੁਹਾਗਾ ਫੇਰਿਆ ਜਾਊਗਾ। ਬਲਦਾਂ ਦੀ ਵਾਹੀ ਜਿਹੜੀ ਆ ਉਹ ਕਿੰਨੀ ਔਖੀ ਹੁੰਦੀ ਆ। ਜਿੱਥੇ ਪਸ਼ੂ ਔਖੇ ਹੁੰਦੇ ਉੱਥੇ ਨਾਲ ਕਿਸਾਨ ਨੂੰ ਵੀ ਜਿਹੜਾ ਹੈਗਾ ਪੂਰੀ ਮੁਸ਼ੱਕਤ ਕਰਨੀ ਪੈਂਦੀ ਆ। ਇਹ ਡਰਿੱਲ ਦੇ ਨਾਲ ਕਣਕ ਦੀ ਬਿਜਾਈ ਹੋ ਰਹੀ ਆ ਤੇ ਇਹ ਪਹਿਲਾਂ ਇਸੇ ਤਰੀਕੇ ਦੇ ਨਾਲ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ। ਤੇ ਜਿਹੜੇ ਕਿਸਾਨ ਆ ਉਹ ਸਵੇਰੇ ਤੜਕੇ ਉੱਠ ਕੇ ਕੁੱਕੜ ਦੀ ਬਾਂਗ ਦੇ ਨਾਲ ਕਿਸਾਨ ਉੱਠਦਾ ਸੀਗਾ ਤੇ ਆਪਣੇ ਖੇਤਾਂ 'ਚ ਜਾ ਕੇ ਵਾਹੀ ਕਰਦਾ ਸੀਗਾ। ਸੋ ਇਹ ਵੇਖੋ ਤੁਸੀਂ ਅੱਜ ਵੀ ਬੜੇ ਸਮਿਆਂ ਬਾਅਦ ਅੱਜ ਡਰਿੱਲ ਵੇਖਣ ਨੂੰ ਮਿਲੀ ਆ ਕਿ ਡਰਿੱਲ ਦੇ ਨਾਲ ਉਹ ਵੀ ਪਸ਼ੂਆਂ ਦੇ ਨਾਲ ਜਿਹੜੀ ਹੈਗੀ ਆ ਖੇਤੀ ਉਹ ਕਿਸਾਨ ਕਰ ਰਹੇ ਆ। ਕਿਸਾਨ ਆਪਣੇ ਪਸ਼ੂਆਂ ਦੇ ਨਾਲ ਜਿਹੜੀਆਂ ਗੱਲਾਂ ਕਰ ਰਿਹਾ, ਜਿਹੜਾ ਉਹਨਾਂ ਨੂੰ ਇਸ਼ਾਰੇ ਕਰ ਰਿਹਾ, ਇਹ ਰਮਜ਼ਾਂ ਜਿਹੜੀਆਂ ਕਿਸਾਨ ਦੀਆਂ ਸਿਰਫ ਉਹਦੇ ਪਸ਼ੂ ਸਮਝ ਸਕਦੇ ਆ। ਜਿਵੇਂ ਤੱਤਾ ਤੱਤਾ, ਪੈਰ ਪੈਰ, ਹੇਠਾਂ ਹੇਠਾਂ ਕਹੀ ਜਾਂਦਾ, ਕਦੀ ਕਹਿੰਦਾ ਉੱਪਰ ਚੱਲ, ਵੱਟ ਵਾਲੇ ਪਾਸੇ ਨਹੀਂ ਜਾਣਾ, ਵੱਟ ਤੋਂ ਥੱਲੇ ਕਿਵੇਂ ਰਹਿਣਾ, ਸਿੱਧਾ ਤੁਰਨਾ। ਠੀਕ ਹੈ ਜੀ। ਉੱਪਰਲੇ ਦੇ ਇਸ਼ਾਰੇ ਵੱਖਰੇ ਆ, ਹੇਠਲੇ ਬਲਦ ਯਾਨੀ ਖੱਬੇ ਪਾਸੇ ਵਾਲੇ ਦੇ ਵੱਖਰੇ ਆ, ਸੱਜੇ ਪਾਸੇ ਵਾਲੇ ਦੇ ਇਸ਼ਾਰੇ ਵੱਖਰੇ ਆ।
ਜਦੋਂ ਉਹਨੂੰ ਇਸ਼ਾਰਾ ਕਰਦਾ ਤਾਂ ਉਹ ਬਲਦ ਆਪਦੇ ਵਾਲੇ ਪਾਸੇ ਖਿੱਚਦਾ, ਜਦੋਂ ਹੇਠਲੇ ਨੂੰ ਇਸ਼ਾਰਾ ਕਰਦਾ ਹੈ ਤਾਂ ਉਹ ਹੇਠਲਾ ਬਲਦ ਆਪਦੇ ਵਾਲੇ ਪਾਸੇ ਖਿੱਚਦਾ ਹੈ ਤੇ ਪਰਲਾ ਘੁੰਮ ਕੇ ਗੇੜਾ ਲੈ ਆਉਂਦਾ। ਪਰਲੇ ਬਲਦ ਨੂੰ ਉੱਪਰ ਵਾਲਾ, ਉੱਤੇ ਵਾਲਾ ਬਲਦ ਕਹਿੰਦੇ। ਜਿਹੜਾ ਤਗੜਾ ਬਲਦ ਹੁੰਦਾ ਹੈ ਜਾਂ ਸਿਆਣਾ ਬਲਦ ਹੁੰਦਾ ਉਹਨੂੰ ਉੱਤੇ ਵਾਲੇ ਪਾਸੇ ਲਾਉਂਦੇ ਆ, ਕਿਉਂਕਿ ਗੇੜਾ ਖੱਬੇ ਪਾਸੇ ਨੂੰ ਮੁੜਨਾ ਹੁੰਦਾ। ਇਸ ਕਰਕੇ ਸੱਜੇ ਪਾਸੇ ਜਿਹੜਾ ਬਲਦ ਲੱਗਦਾ ਉਹ ਤਗੜਾ ਬਲਦ ਜਿਹੜਾ ਹੁੰਦਾ ਜ਼ੋਰ 'ਚ ਉਹਨੂੰ ਲਾਉਂਦੇ ਆ। ਉਹਦਾ ਜ਼ੋਰ ਜ਼ਿਆਦਾ ਲੱਗਦਾ, ਜਦੋਂ ਉੱਤੋਂ ਦੀ ਘੁੰਮ ਕੇ ਆਉਂਦਾ ਉਹਨੂੰ ਘੇਰਾ ਵੀ ਜ਼ਿਆਦਾ ਪੈਂਦਾ, ਕਿਉਂਕਿ ਹੇਠਲੇ ਨੇ ਨਾਲ ਹੀ ਮੁੜ ਪੈਣਾ, ਉੱਪਰਲੇ ਨੇ ਉੱਪਰ ਦੀ ਘੁੰਮ ਕੇ ਉਹਨੂੰ ਘੇਰਾ ਵੀ ਜ਼ਿਆਦਾ ਪੈਣਾ। ਸੋ ਇਹ ਕਈ ਤਰ੍ਹਾਂ ਦੀਆਂ ਜਿਹੜੀਆਂ ਹੈਗੇ ਸੀ ਕੰਮਕਾਰ, ਜਾਂ ਕਈ ਤਰ੍ਹਾਂ ਦੇ ਇਹਨਾਂ ਨੂੰ ਪਸ਼ੂਆਂ ਨੂੰ ਬੁਲਾਉਣ ਦੇ, ਪਸ਼ੂਆਂ ਨੂੰ ਸਮਝਾਉਣ ਦੇ ਕਈ ਸ਼ਬਦ ਸੀ ਉਹਨਾਂ ਸਮੇਂ, ਜੋ ਸਾਰੇ ਹੁਣ ਗਵਾ ਚੁੱਕਿਆ। ਇਹ ਵੀਡੀਓ ਜਿਹੜੀ ਆ ਇਹ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਅਤੇ ਉਹਦੇ ਨਾਲ ਨਾਲ ਬਜ਼ੁਰਗਾਂ ਨੂੰ ਵੀ ਦਿਖਾਇਓ। ਆਪਦਾ ਪੁਰਾਣਾ ਪੰਜਾਬ ਦੇਖ ਕੇ ਉਹ ਖੁਸ਼ ਹੋਣਗੇ ਤੇ ਅੱਗੇ ਵੀ ਨਾਲ ਤੁਸੀਂ ਦੇਖੀ ਜਾਓ। ਅਖੀਰ ਤੇ ਆਪਾਂ ਇਸ ਵੀਰ ਨਾਲ ਗੱਲ ਵੀ ਕਰਾਂਗੇ ਕਿ ਇਹ ਦਿਹਾੜੀ 'ਚ ਕਿੰਨੀ ਪੈਲੀ ਵਾਹ ਲੈਂਦਾ, ਤਾਂ ਕੀ ਇਹ ਕਿਰਾਇਆ ਵੀ ਕਰਦਾ, ਜੇ ਕਿਰਾਇਆ ਕਰਦਾ ਤੇ ਉਹ ਕਿੰਨਾ ਆ, ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਬਸ ਤੁਸੀਂ ਮੇਰੇ ਨਾਲ ਜੁੜੇ ਰਹੋ ਅਖੀਰ ਤੱਕ। ਆ ਜਾਓ। ਆ ਜਿਵੇਂ ਹੁਣ ਦੇ ਤਕਨੀਕੀ ਯੁੱਗ ਦੇ ਵਿੱਚ ਡਰਿੱਲ ਨੂੰ ਉੱਚਾ ਨੀਵਾਂ ਕੀਤਾ ਜਾਂਦਾ ਹੈ, ਉਵੇਂ ਇਹ ਜਿਹੜੀਆਂ ਡਰਿੱਲਾਂ ਹੈ ਇਹਨਾਂ ਨੂੰ ਵੀ ਉੱਚਾ ਨੀਵਾਂ ਕਰਨ ਦੀ ਤਕਨੀਕ ਸੀ। ਕਿੰਨਾ ਕੁ ਫਾਲਾ ਤੁਸੀਂ ਥੱਲੇ, ਕਿੰਨੀ ਡੂੰਘੀ ਕਣਕ ਕੇਰਨੀ ਆ, ਕਿੰਨੀ ਉੱਚੀ ਰੱਖਣੀ ਆ, ਜ਼ਮੀਨ ਜ਼ਿਆਦਾ ਗਿੱਲੀ ਹੈ ਤਾਂ ਉੱਚੀ ਰੱਖਣੀ ਆ, ਜੇ ਵੱਤਰ ਘੱਟ ਆ ਤਾਂ ਡੂੰਘਾ ਫਾਲਾ ਜਾਣਾ ਚਾਹੀਦਾ। ਇਹਦੀ ਸੈਟਿੰਗ ਜਿਹੜੀ ਆ ਉਹ ਵੀ ਦਿੱਤੀ ਹੋਈ ਸੀ। ਲਓ ਜੀ, ਕਿਸਾਨ ਨੇ ਡਰਿੱਲ ਲਈ ਜੇ ਖੋਲ, ਤੇ ਡਰਿੱਲ ਬੰਦ ਕਰਕੇ ਹੁਣ ਇਹਨੇ ਰੇੜੇ ਤੇ ਲੱਦ ਲੈਣੀ ਆ। ਤੇ ਉਧਰੋਂ ਜਿਹੜਾ ਹੈਗਾ ਮਸਜਿਦ ਦੇ ਵਿੱਚੋਂ ਨਮਾਜ਼ ਪੜ੍ਹਨ ਦੀ ਆਵਾਜ਼ ਵੀ ਤੁਹਾਨੂੰ ਮੱਠੀ ਮੱਠੀ ਸੁਣਾਈ ਦਿੰਦੀ ਹੋਵੇਗੀ। ਕਿੰਨਾ ਸੋਹਣਾ ਦ੍ਰਿਸ਼ ਆ ਪੰਜਾਬ ਦਾ। ਕਿਤੇ ਗੁਰਦੁਆਰਿਆਂ 'ਚੋਂ ਸਾਡੇ ਪਾਠੀ ਸਾਹਿਬਾਨ ਬੋਲਦੇ ਨੇ, ਕਿਤੇ ਮੰਦਰਾਂ ਦੀ ਆਵਾਜ਼ ਆਉਂਦੀ ਆ, ਕਿਤੇ ਮਸਜਿਦਾਂ ਦੇ ਵਿੱਚੋਂ ਮੌਲਵੀ ਸਾਹਿਬ ਜਿਹੜਾ ਉਹ ਬੋਲ ਰਹੇ ਹੁੰਦੇ ਨੇ। ਤਾਂ ਇਹਨੇ ਹੁਣ ਰੇੜੇ ਤੇ ਲੱਦ ਲੈਣਾ ਤੇ ਫਿਰ ਪਾ ਲੈਣਾ ਸੁਹਾਗਾ। ਡਰਿੱਲ ਦੇ ਅਗਲੇ ਬੰਨੇ ਜਿਹੜੀ ਆ ਲੱਕੜ ਇਹਨੇ ਫੜੀ ਹੋਈ ਆ, ਇਹਨੂੰ ਬੇਲ ਕਹਿੰਦੇ ਆ। ਤੇ ਇਵੇਂ ਹਲ ਦਾ ਫਾਲਾ ਹੁੰਦਾ ਪਿੱਛੇ, ਤੇ ਉਹਦੀ ਬੇਲ ਜਿਹੜੀ ਆ ਉਹ ਅੱਗੇ ਪੰਜਾਲੀ ਦੇ ਵਿੱਚ ਫਸਾ ਕੇ ਤੇ ਉਹਨੂੰ ਬੰਨ੍ਹ ਦਿੱਤਾ ਜਾਂਦਾ ਰੱਸਿਆਂ ਦੇ ਨਾਲ। ਲਓ ਜੀ, ਇਹ ਸੁਹਾਗਾ ਹੈ, ਛੋਟਾ ਸੁਹਾਗਾ ਜਿਹੜਾ ਹੈਗਾ ਉਹ ਬਲਦਾਂ ਦੇ ਪਿੱਛੇ ਪਾ ਕੇ ਕਿਸਾਨ ਜਿਹੜੇ ਆ ਉਹ ਸੁਹਾਗਾ ਫਿਰਦੇ ਹੁੰਦੇ ਸੀ। ਇਹ ਪੰਜਾਲੀ ਬਲਦਾਂ ਨੂੰ ਪਾਈ ਹੋਈ ਆ, ਮੈਂ ਅਗਲੇ ਸਿਰੇ ਤੋਂ ਵੀ ਦਿਖਾਵਾਂਗਾ। ਤੇ ਇਹ ਹੁਣ ਰੱਸੇ ਪਾ ਕੇ ਦੋ ਕੰਨੀਆਂ ਤੇ ਸੁਹਾਗੇ ਦੇ, ਆਹ ਦੇਖੋ ਇੰਝ ਰੱਸੇ ਪਾ ਕੇ ਇਹਨੂੰ ਬੰਨ੍ਹ ਦਿੱਤਾ ਜਾਂਦਾ ਸੀਗਾ। ਇਹ ਵਲ ਜਾਨੀ ਬਰਾਬਰ ਕਰਨ ਵਾਸਤੇ ਵਲ ਦਿੰਦੇ ਸੀ ਵੀ ਦੋਵੇਂ ਰੱਸੇ ਜਿਹੜੇ ਉਹ ਪ੍ਰੋਪਰ ਬਰਾਬਰ ਹੋ ਜਾਣ, ਤਾਂ ਕਿ ਵੱਧ ਘਾਟ ਜਿਹੜੀ ਹੈ ਨਾ ਉਹ ਨਾ ਹੋਵੇ। ਤਾਂ ਇਹ ਰੱਸੇ ਬਰਾਬਰ ਕਰਕੇ ਤੇ ਇਹ ਹੁਣ ਫੇਰ ਦੇਗਾ ਸੁਹਾਗਾ ਜਿਹੜੇ ਥਾਂ ਦੇ ਵਿੱਚ ਇਹਨੇ ਕਣਕ ਕੇਰੀ ਸੀ। ਤੇ ਆ ਜਾਓ ਤੁਸੀਂ ਅੱਗੇ ਦੇਖੋ। ਅੱਗੇ ਇਸ ਕਿਸਾਨ ਨਾਲ ਗੱਲ ਵੀ ਕਰਾਵਾਂਗੇ ਤੇ ਪੁੱਛਾਂਗੇ ਇਹਨੂੰ ਕਿ ਇੱਕ ਦਿਨ ਵਿੱਚ ਇਹਦੇ ਬਲਦ ਕਿੰਨੀ ਥਾਂ ਵਾਹ ਦਿੰਦੇ ਨੇ ਤੇ ਬਲਦਾਂ ਨੂੰ ਖਵਾਉਂਦਾ ਕੀ ਆ। ਉਹ ਸਾਰੀਆਂ ਗੱਲਾਂ ਅਖੀਰ ਤੇ ਹੋਣਗੀਆਂ। ਨਾਲ ਨਾਲ ਜੁੜੇ ਰਿਹਾ ਕਰੋ ਤੇ ਸ਼ੇਅਰ ਕਰਦੇ ਰਿਹਾ ਕਰੋ ਮਿੱਤਰੋ। ਕਿੰਨੀਆਂ ਸੋਹਣੀਆਂ ਚੀਜ਼ਾਂ ਉਸ ਪੁਰਾਤਨ ਪੰਜਾਬ ਦੀਆਂ, ਉਹਨਾਂ ਬਜ਼ੁਰਗਾਂ ਦੀਆਂ ਗੱਲਾਂ ਤੁਹਾਡੇ ਨਾਲ ਮੈਂ ਕਰਵਾਉਣਾ ਵਾ। ਅਖਾਰ ਹੋ ਗਈ ਕਰਮਾਂ ਵਾਲਿਆ। ਕਿਸਾਨ ਹੁਣ ਜਿਹੜੀ ਕਣਕ ਬੀਜੀ ਸੀ ਉਹਦੇ ਉੱਤੇ ਸੁਹਾਗਾ ਮਾਰ ਰਿਹਾ ਤੇ ਉਹਦੇ ਨਾਲ ਜਿਹੜੀ ਆ ਬਲਦਾਂ ਤੈਨੂੰ ਦੀ ਅੱਲਾ ਦਾ ਬੋਲੀ ਆ ਜਿਹਦੇ ਨਾਲ ਇਹਨਾਂ ਨੂੰ ਅੱਗੇ ਪਿੱਛੇ ਕਰਦੇ ਆ, ਉਹ ਨਾਲ ਨਾਲ ਉਹ ਬੋਲੀ ਵੀ ਬੋਲਦੇ ਆ। ਤਹਾਂ ਬੰਨੇ ਤੈਨੂੰ ਅੱਲਾ ਦਾ ਆਸਰਾ। ਤਹਾਂ ਦੇਖੋ ਕਿਵੇਂ ਕਿਸਾਨ ਦੀ ਬੋਲੀ ਜਿਹੜੀ ਆ ਉਹ ਪਸ਼ੂ ਸਮਝ ਜਾਂਦੇ ਆ। ਹਟ ਰੇ ਹਟ ਪੁੱਤ ਹਟ। ਜਿਵੇਂ ਕਹਿੰਦੇ ਨਾ, ਅੱਜ ਰੋ ਰਿਹਾ ਪੰਜਾਬ ਤਾਹਾਂ ਮਾਰ ਬੇਲੀਆ, ਮੁੱਕ ਗਈ ਤਰਿੰਜਣਾ ਚੋਂ ਚਰਖੇ ਦੀ ਘੂਕ, ਉਵੇਂ ਮੁੱਕੀ ਜਾਂਦਾ ਦਿਲਾਂ ਚੋਂ ਪਿਆਰ ਬੇਲੀਆ। ਸਾਈਡ ਤੇ ਹੋ ਜਾ, ਸਾਈਡ ਤੇ। ਪਸ਼ੂਆਂ ਦੇ ਨਾਲ ਜਿਹੜੀ ਵਾਹੀ ਆ ਕਿੰਨੀ ਔਖੀ ਹੁੰਦੀ ਸੀ। ਕਿਸ ਤਰੀਕੇ ਦੇ ਨਾਲ ਕਿਸਾਨ ਸਵੇਰੇ ਉੱਠ ਕੇ ਜਾ ਕੇ ਬਲਦਾਂ ਨਾਲ ਆਪਣੇ ਰੱਖ ਤੈਨੂੰ ਖੈਰ ਹੋ ਗਈ ਸੋਹਣੇ ਲਾਲ ਨੂੰ ਸੀ। ਉਸ ਤੋਂ ਬਾਅਦ ਪਾਣੀ ਦੇ ਕੋਈ ਪ੍ਰਬੰਧ ਨਹੀਂ ਸੀ ਹੁੰਦੇ, ਜਾਂ ਬਰਸਾਤਾਂ ਤੇ ਆਸਰਾ ਹੁੰਦਾ ਸੀ ਤੇ ਜਾਂ ਖੂਹਾਂ ਦਾ ਆਸਰਾ ਕਿਸਾਨੀ ਨੂੰ ਹੁੰਦਾ ਸੀਗਾ। ਅੱਜ ਕੱਲ੍ਹ ਮੋਟਰਾਂ ਵੀ ਆ ਗਈਆਂ, ਟਰੈਕਟਰ ਵੀ ਆ ਗਏ, ਕਿਸਾਨੀ ਸੌਖੀ ਹੋ ਗਈ ਆ। ਇਹ ਪੁਰਾਣੀ ਕਿਸਾਨੀ ਦਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੁਰਾਣੇ ਕਿਸਾਨ ਜਿਹੜੇ ਆ ਉਹ ਕਿੰਨੀ ਮਿਹਨਤ ਕਰਦੇ ਹੁੰਦੇ ਸੀਗੇ ਤੇ ਕਿੰਨੀ ਮਿਹਨਤ ਕਰਨ ਤੋਂ ਬਾਅਦ ਰੋਟੀ ਉਹਨਾਂ ਦੇ ਬੱਚਿਆਂ ਨੂੰ ਨਸੀਬ ਹੁੰਦੀ ਸੀ। ਆ ਰੱਖ ਲਾ ਤੈਨੂੰ ਅੱਲਾ ਦਾ ਆਸਰਾ। ਤਹਾਂ ਤੱਤਾ ਬੰਨੇ। ਸੋ ਇਹ ਆ ਉਹ ਪੁਰਾਣੀ ਖੇਤੀ ਕਰਨ ਦੇ ਤਰੀਕੇ ਜਿਹੜੇ ਤੁਹਾਨੂੰ ਅਸੀਂ ਦਿਖਾਏ ਆ। ਮੈਨੂੰ ਲੱਗਦਾ ਕਿ ਸਾਡਾ ਤੁਹਾਨੂੰ ਬਹੁਤ ਚੰਗਾ ਲੱਗਾ ਹੋਊਗਾ ਤੇ ਤੁਸੀਂ ਇਸ ਨੂੰ ਪੂਰਾ ਇੰਜੋਏ ਕੀਤਾ ਹੋਊਗਾ ਤੇ ਬੱਚਿਆਂ ਨੂੰ ਵੀ ਪਤਾ ਲੱਗਾ ਹੋਊਗਾ ਕਿ ਕਿਸਾਨ ਜਿਹੜੇ ਆ ਉਹ ਕਿਸ ਤਰੀਕੇ ਦੇ ਨਾਲ ਪੁਰਾਣੇ ਸਮਿਆਂ ਦੇ ਵਿੱਚ ਖੇਤੀ ਕਰਦੇ ਸੀ, ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ, ਤੇ ਕਿਵੇਂ ਉਹ ਕਣਕਾਂ ਬੀਜਦੇ ਸੀਗੇ।
ਆ ਤੈਨੂੰ ਕਰਮਾਂ ਵਾਲਿਆ ਖੈਰ ਹੋ ਗਈ ਉਰੇ। ਕੱਲੀ ਕਣਕ ਹੀ ਨਹੀਂ, ਜਦੋਂ ਕਿਤੇ ਝੋਨੇ ਦੀ ਫਸਲ ਜਦੋਂ ਬੀਜੀ ਜਾਂਦੀ ਸੀ ਉਦੋਂ ਜਿਹੜਾ ਰਫੱਡ ਮਾਰੀਦਾ ਸੀ, ਕੱਦੂ ਕਰੀਦਾ ਸੀ, ਉਹ ਵੀ ਬਲਦਾਂ ਦੇ ਨਾਲ ਝੋਟਿਆਂ ਦੇ ਨਾਲ ਹੀ ਕਿਸਾਨ ਸੁਹਾਗਾ ਉਹਦੇ ਚ ਮਾਰਦੇ ਸੀ, ਹਲ ਮਾਰਦੇ ਸੀ। ਤੇ ਅੱਜ ਕਣਕ ਦੀ ਬਿਜਾਈ ਆ, ਸੋ ਤੁਸੀਂ ਦੇਖਿਆ ਕਰਮਾਂ ਵਾਲਿਆ ਤਾਂ ਉਹਨੇ ਆਪਣਾ ਸੁਹਾਗਾ ਜਿਹੜਾ ਉਹ ਫਾਈਨਲ ਕਰ ਲਿਆ। ਆ ਜਾ ਉਰੇ। ਕਿੰਨੇ ਸਬਰ ਦੇ ਨਾਲ ਦੇਖੋ ਤੁਸੀਂ ਪਸ਼ੂ ਜਿਹੜੇ ਆ ਉਹਨਾਂ ਨੂੰ ਪਤਾ ਹੈ ਕਿ ਸਾਰਾ ਕੰਮ ਮੁਕਾ ਕੇ ਹੀ ਸਾਨੂੰ ਜਿਹੜਾ ਹੈਗਾ ਵੇਲ ਮਿਲਣੀ ਆ, ਛੁੱਟੀ ਮਿਲਣੀ ਆ। ਤਾਂ ਇਹ ਕਿਸਾਨ ਜਿਹੜੇ ਆ ਇੱਕ ਵੱਖਰੀ ਕਿਸਮ ਦੀ ਖੁਰਾਕ ਵੀ ਇਹਨਾਂ ਨੂੰ ਦਿੰਦੇ ਆ। ਜਿਵੇਂ ਜਿਵੇਂ ਮੌਸਮ ਬਦਲਦਾ ਉਵੇਂ ਉਵੇਂ ਇਹਨਾਂ ਬਲਦਾਂ ਨੂੰ ਤੇਲ ਜਾਂ ਹੋਰ ਵੱਖਰੀਆਂ ਕੌੜੀਆਂ ਕਸੈਲੀਆਂ ਚੀਜ਼ਾਂ ਵੀ ਦਿੰਦੇ ਆ ਤਾਂ ਕਿ ਇਹਨਾਂ 'ਚ ਤਾਕਤ ਬਣੀ ਰਵੇ। ਹੁਣ ਕਰਦੇ ਕਿਸਾਨ ਨਾਲ ਗੱਲ ਤੇ ਆ ਜਾਓ, ਸੁਣੋ ਤੁਸੀਂ ਕਿਸਾਨ ਕੀ ਕਹਿੰਦਾ ਹੈ, ਕਿੰਨੀ ਇਹਨਾਂ ਤੋਂ ਆਮਦਨ ਆ ਤੇ ਕਿੰਨੀ ਪੈਲੀ ਵਾਹੁੰਦਾ। ਆ ਜਾਓ ਸੁਣੋ। 45। ਅੱਛਾ, ਤੇ ਇਹਦੇ ਸਾਈਡਾਂ ਤੇ ਕਿੱਲੀਆਂ ਹੀ ਠੋਕੀਆਂ ਉਹਨਾਂ ਨੂੰ ਅਰਲੀਆਂ। ਅਰਲੀ ਕਹਿੰਦੇ ਜੀ? ਹਾਂਜੀ। ਅੱਛਾ ਅੱਛਾ, ਚਲੋ ਲਾ ਬਸ ਖੋਲ ਲਓ ਤੁਸੀਂ। ਅੱਲਾ ਵਾਰਸ। ਤੇ ਸਾਰੇ ਦਿਨ ਚ ਕਿਸਾਨ ਜੇ ਹਲ ਵਾਵੇ ਤੇ ਕਿੰਨੀ ਪੈਲੀ ਵਾਹ ਲੈਂਦਾ? ਆ ਡਰਿਲ ਦਾ ਕਿ ਜਾਂ ਨਹੀਂ, ਇਕੱਲਾ ਹਲ ਹਲ ਕਿੱਲਾ ਬਾਲ ਲੈਂਦਾ ਬੰਦਾ। 1 ਕਿੱਲਾ ਵਗ ਜਾਂਦਾ? ਹਾਂਜੀ, ਕਿੱਲਾ ਬਾਹ ਕੇ ਸੁਹਾਗ ਲੈਂਦਾ। ਤੇ ਪਸ਼ੂ ਥੱਕਦੇ ਨਹੀਂ ਜੀ? ਥੱਕਦੇ ਇਹਨਾਂ ਨੂੰ ਗੁਜਾਰ ਵੀ ਫਿਰ ਪੂਰੀ ਦੇਣੀ ਪੈਂਦੀ ਹੈ ਨਾ। ਅੱਛਾ ਜੀ। ਹਾਂਜੀ। ਤੇ ਖੁਰਾਕ ਦੂਜੇ ਪਸ਼ੂਆਂ ਨੂੰ ਵੱਖਰੀ ਦਿੰਦੇ ਹੋ? ਹਾਂਜੀ, ਇਹਨਾਂ ਨੂੰ ਇਹ ਆਪਣਾ ਘੇ ਦੇਈਦਾ, ਵਿੱਚ ਹਾਲੋਂ ਪਾ ਕੇ ਤੇ ਕਾੜ ਕੇ ਗੁੜ ਪਾ ਕੇ ਦੇਈਦਾ। ਅੱਛਾ, ਹਾਂਜੀ। ਇਹ ਦੂਜੇ ਪਸ਼ੂਆਂ ਨੂੰ ਵੱਖਰਾ ਦਿੰਦੇ ਹੋ ਰਸਮ? ਹਾਂ, ਜੋ ਉਹਨਾਂ ਨੂੰ ਦੂਸਰਾ ਉਹਦੀ ਮੰਮਣੀ ਹੁੰਦੀ ਆ ਜਾਂ ਆਪਣਾ ਖਾਲ ਬੰਡਾ ਜੇ ਉਹ। ਤੇ ਤੁਸੀਂ ਇਹਨਾਂ ਨਾਲ ਕਿੰਨੀ ਥਾਂ ਵਾਹੁੰਦੇ ਹੋ ਹਰ ਸਾਲ? ਹਰ ਸਾਲ ਤਾਂ ਮਾਸ਼ਾਅੱਲਾ ਇਹਨਾਂ ਦਾ ਅਸੀਂ ਤਾਂ ਕਿੱਲਿਆਂ ਦੇ ਕਿੱਲੇ ਘੇਰ ਲਈ ਦੇ ਕਣਕ ਦੇ। ਅੱਛਾ ਜੀ। ਅੱਜ ਵੀ 6-7 ਕਨਾਲਾਂ ਥਾਂ ਘੇਰਿਆ, ਉਹਦਾ ਕਿੱਲਾ ਵੀ ਘੇਰ ਲਈਦਾ, 2 ਕਿੱਲੇ ਵੀ ਕੱਢ ਲਈਦੇ ਇੱਕ ਜਗ੍ਹਾ ਹੋਵੇ ਤਾਂ। ਅੱਛਾ, ਕਿਰਾਏ ਤੇ ਕਰਦੇ ਹੋ ਕਿ ਆਪਦੀ ਵਾਹੁੰਦੇ ਹੋ? ਆਪਣੀ ਵੀ ਵਾਹੁੰਦੇ ਆ ਤੇ ਕਿਰਾਏ ਤੇ ਵੀ ਕਰਦੇ ਆ। ਕਿਰਾਇਆ ਕੀ ਰੇਟ ਲੈਂਦੇ ਹੋ ਕਿੱਲਾ ਜੇ ਵਾਹੁੰਦੇ ਹੋ ਤਾਂ ਬੀਜਦੇ ਹੋ ਤਾਂ? ਕਿੱਲੇ ਦੀ 1000 ਰੁਪਇਆ, ਆਪਣਾ ਵਿਗੇ ਦੀ 1000 ਰੁਪਇਆ ਚੱਲਦੀ ਹੈ। ਟਰੈਕਟਰ ਵਾਲੀ ਵਾਈ ਆ। ਵਾਹੀ? ਹਾਂਜੀ। ਤੇ ਬਿਜਾਈ? ਬਿਜਾਈ ਜਿਹੜੀ ਇਹਦੀ ਹੈਗੀ ਆ ਆਪਣਾ 3000 ਰੁਪਇਆ। 3000? 3000 ਕਿੱਲੇ ਦਾ। ਅੱਛਾ ਅੱਛਾ, ਬਮਾਏ ਸੁਹਾਗਾ ਵਿੱਚ ਹੀ। ਅੱਛਾ, ਨਾਲ ਕਿਰਾਇਆ ਵੀ ਕਰ ਲੈਂਦੇ ਹੋ? ਨਾਲ ਕਿਰਾਏ ਦਾ। ਆ ਵੀ ਕਿਰਾਏ ਦਾ ਕੀਤਾ। ਅੱਛਾ, ਇਹ ਵੀ ਕਿਰਾਏ ਦਾ ਸੀ? ਇਹ ਵੀ ਕਿਰਾਏ ਦਾ ਕੀਤਾ। ਠੀਕ ਹੈ ਜੀ, ਥੈਂਕ ਯੂ। ਆਪਣੀ ਜਾਤੀ ਜ਼ਮੀਨ ਕੋਈ ਨਹੀਂ ਹੈਗੀ। ਅੱਛਾ ਅੱਛਾ, ਮਿਹਨਤ ਆਪਣੀ ਕਰਦੇ ਪਏ। ਮਿਹਨਤ ਕਰਦੇ ਹੋ ਤੁਸੀਂ? ਮਿਹਨਤ ਕਰਦੇ। ਚਲੋ ਵਧੀਆ। ਟਰੈਕਟਰ ਆ ਗਏ ਤੇ ਟਰੈਕਟਰਾਂ ਨਾਲ ਤੁਹਾਨੂੰ ਫਰਕ ਨਹੀਂ ਪਿਆ? ਫਿਰ ਟਰੈਕਟਰ ਆਪਦਾ ਕੰਮ ਕਰਨ ਲੱਗ ਗਏ ਤੇ ਇਹਨਾਂ ਨੂੰ ਕੰਮ ਘਟ ਨਹੀਂ ਗਿਆ ਇਹਨਾਂ ਦਾ? ਇਹਨਾਂ ਦਾ ਕੰਮ ਬਹੁਤ ਆ ਜੇ ਕਰਨਾ ਹੋਵੇ ਤਾਂ। ਇਹ ਮੁੱਕਦਾ ਹੀ ਨਹੀਂ। ਲੋਕੀ ਇੱਥੇ ਜਰਾ ਪੈਸੇ ਤੋਂ ਥੋੜੇ ਜਿਹੇ ਨਾ ਫਿਰ ਜਿਹੜੇ ਉਨੇ ਲਵਾਉਂਦੇ ਜਿੰਨੇ ਮਾਂ ਜਿਹੜੇ ਡਰਿਲ ਦੇ ਹੁੰਦੇ ਆ। ਅੱਛਾ ਜੀ। ਉਹ ਇਸ ਕਰਕੇ ਥੋੜਾ ਜਿਹਾ ਕੰਮ ਘਟਾਇਆ ਹੈ। ਜਿਹੜਾ ਪੈਸੇ ਦੇਵੇ ਨਗਦ ਉਹਦਾ ਕਰ ਦਈਦਾ। ਉਹ ਕੁਛ ਨਹੀਂ ਚੱਲਦਾ ਬੰਦਾ। ਕਦੀ ਕਿਸਾਨ ਨੂੰ ਤੁਸੀਂ ਆਪਦੇ ਜਾਨਵਰਾਂ ਦੇ ਨਾਲ ਗੱਲਾਂ ਕਰਦੇ ਸੁਣਿਆ? ਜੇ ਨਹੀਂ ਸੁਣਿਆ ਤਾਂ ਅੱਜ ਸੁਣ ਲਓ। ਦੇਖੋ ਕਿਸਾਨ ਕਿਵੇਂ ਆਪਣੇ ਬਲਦਾਂ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦਾ। ਤੱਤਾ ਤੱਤਾ, ਪੈਰ ਪੈਰ, ਉੱਪਰ ਉੱਪਰ, ਹੇਠਾਂ ਹੇਠਾਂ, ਇਹ ਕਿਵੇਂ ਗੱਲਾਂ ਕਰਦਾ ਤੇ ਕਿਵੇਂ ਸਮਝਦੇ ਨੇ। ਦੇਖੋ ਸਾਰੀ ਸਟੋਰੀ। ਲੈਲਪੁਰ ਦਾ ਨਾਂ ਜੱਗੇ ਜੱਟ ਨਾਲ ਜੁੜਿਆ। ਜੱਗੇ ਮਾਰਿਆ ਲੈਲਪੁਰ ਡਾਕਾ। ਅੱਜ ਤੁਹਾਨੂੰ ਫਿਰ ਲੈਲਪੁਰ ਲੈ ਕੇ ਆਏ ਆ। ਲਹਿੰਦੇ ਪੰਜਾਬ ਦੇ ਲੈਲਪੁਰ ਦਾ ਇਹ ਪਿੰਡ ਆ ਚੀਚਾ। ਚੀਚਾ 254। ਚੀਚਾ ਪਿੰਡ ਫੈਸਲਾਬਾਦੋਂ ਤੁਰੀਏ ਤਾਂ ਉਕਾੜੇ ਤੇ ਸਮੁੰਦਰੀ ਨੂੰ ਜਿਹੜੀ ਸੜਕ ਜਾਂਦੀ ਆ ਉਹਦੇ ਬਿਲਕੁਲ ਉੱਪਰ ਆ। ਤਾਂ ਇਸ ਪਿੰਡ ਦੇ ਵਿੱਚ ਆਪਾਂ ਇਸ ਕਿਸਾਨ ਦੇ ਨਾਲ ਕਰਾਂਗੇ ਗੱਲਾਂ ਬਾਤਾਂ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਕਿਵੇਂ ਹੁੰਦੀ ਸੀ ਪੁਰਾਣੀ ਖੇਤੀ। ਨਾਲੇ ਕਣਕ ਬੀਜਾਂਗੇ ਤੇ ਫਿਰ ਮਾਰਾਂਗੇ ਸੁਹਾਗਾ। ਆਜੋ ਮੇਰੇ ਨਾਲ। ਸੁਣ ਕੁੱਕੜ ਦੀ ਬਾਂਗ ਨੂੰ ਜਾਗ ਪਏ ਕਿਸਾਨ, ਹੱਥੀਂ ਦੰਦਲ ਦਾਤੀਆਂ ਖੇਤਾਂ ਦੇ ਵੱਲ ਜਾਣ। ਚਿੜੀ ਚੂਕਦੀ ਟਹਿਣੀਏ ਨੈਣਾ ਵਿੱਚ ਖੁਮਾਰ, ਸਾਂ ਸਾਂ ਕਰਦੀ ਸਿਰਾਂ ਤੋਂ ਉੱਡ ਜਾਂਦੀ ਕੋਈ ਡਾਰ। ਅੱਜ ਦੇ ਤਕਨੀਕੀ ਯੁੱਗ ਦੇ ਵਿੱਚ ਕਿਸਾਨ ਟਰੈਕਟਰ ਲੈ ਕੇ ਸੈਂਕੜੇ ਏਕੜ ਪੈਲੀ ਵਾਹ ਕੇ ਸ਼ਾਮ ਨੂੰ ਘਰੇ ਆ ਜਾਂਦਾ ਹੈ। ਪਰ ਉਦੋਂ ਇੱਕ ਹੀ ਹਲ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਸਾਂ ਅੱਧਾ ਕਿੱਲਾ ਜ਼ਮੀਨ ਵਾਹੀ ਜਾਂਦੀ ਸੀ। ਆਜੋ ਦੇਖੋ ਤੁਸੀਂ ਕਿੰਨੇ ਪਿਆਰ ਦੇ ਨਾਲ ਕਿਸਾਨ ਬਲਦਾਂ ਨਾਲ ਗੱਲਾਂ ਕਰਦਾ ਹੈ। ਕਣਕ ਬੀਜਣ ਲਈ ਜ਼ਮੀਨ ਪਹਿਲਾਂ ਤਿਆਰ ਕੀਤੀ ਹੋਈ ਆ। ਤਾਂ ਡਰਿੱਲ ਦੇ ਨਾਲ 4 ਪੋਰੀਆਂ ਨੇ, 4 ਓਰਾਂ ਨੇ ਡਰਿੱਲ ਦੀਆਂ।
ਉਹਦੇ ਨਾਲ ਕਣਕ ਬੀਜਦਾ ਪਿਆ ਵਾ। ਦੇਖੋ ਸਾਡੇ ਇਹ ਚੀਜ਼ਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ ਕਿਤੇ ਵੀ ਸਾਨੂੰ ਇਹ ਦੇਖਣ ਲਈ ਨਹੀਂ ਮਿਲਦਾ ਕਿ ਬਲਦਾਂ ਨਾਲ ਖੇਤੀ ਅੱਜ ਵੀ ਹੁੰਦੀ ਹੋਵੇ। ਤਾਂ ਡਰਿਲ ਤੋਂ ਬਾਅਦ ਕਣਕ ਕੇਰਨ ਤੋਂ ਬਾਅਦ ਸੁਹਾਗਾ ਫੇਰਿਆ ਜਾਊਗਾ। ਬਲਦਾਂ ਦੀ ਵਾਹੀ ਜਿਹੜੀ ਆ ਉਹ ਕਿੰਨੀ ਔਖੀ ਹੁੰਦੀ ਆ। ਜਿੱਥੇ ਪਸ਼ੂ ਔਖੇ ਹੁੰਦੇ ਉੱਥੇ ਨਾਲ ਕਿਸਾਨ ਨੂੰ ਵੀ ਜਿਹੜਾ ਹੈਗਾ ਪੂਰੀ ਮੁਸ਼ੱਕਤ ਕਰਨੀ ਪੈਂਦੀ ਆ। ਇਹ ਡਰਿਲ ਦੇ ਨਾਲ ਕਣਕ ਦੀ ਬਿਜਾਈ ਹੋ ਰਹੀ ਆ ਤੇ ਇਹ ਪਹਿਲਾਂ ਇਸੇ ਤਰੀਕੇ ਦੇ ਨਾਲ ਬਲਦਾਂ ਦੇ ਨਾਲ ਝੋਟਿਆਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ। ਤੇ ਜਿਹੜੇ ਕਿਸਾਨ ਆ ਉਹ ਸਵੇਰੇ ਤੜਕੇ ਉੱਠ ਕੇ ਕੁੱਕੜ ਦੀ ਬਾਂਗ ਦੇ ਨਾਲ ਕਿਸਾਨ ਉੱਠਦਾ ਸੀਗਾ ਤੇ ਆਪਣੇ ਖੇਤਾਂ 'ਚ ਜਾ ਕੇ ਵਾਹੀ ਕਰਦਾ ਸੀਗਾ। ਸੋ ਇਹ ਵੇਖੋ ਤੁਸੀਂ ਅੱਜ ਵੀ ਬੜੇ ਸਮਿਆਂ ਬਾਅਦ ਅੱਜ ਡਰਿਲ ਵੇਖਣ ਨੂੰ ਮਿਲੀ ਆ ਕਿ ਡਰਿਲ ਦੇ ਨਾਲ ਉਹ ਵੀ ਪਸ਼ੂਆਂ ਦੇ ਨਾਲ ਜਿਹੜੀ ਹੈਗੀ ਆ ਖੇਤੀ ਉਹ ਕਿਸਾਨ ਕਰ ਰਹੇ ਆ। ਕਿਸਾਨ ਆਪਣੇ ਪਸ਼ੂਆਂ ਦੇ ਨਾਲ ਜਿਹੜੀਆਂ ਗੱਲਾਂ ਕਰ ਰਿਹਾ, ਜਿਹੜਾ ਉਹਨਾਂ ਨੂੰ ਇਸ਼ਾਰੇ ਕਰ ਰਿਹਾ, ਇਹ ਰਮਜ਼ਾਂ ਜਿਹੜੀਆਂ ਕਿਸਾਨ ਦੀਆਂ ਸਿਰਫ ਉਹਦੇ ਪਸ਼ੂ ਸਮਝ ਸਕਦੇ ਆ। ਜਿਵੇਂ ਤੱਤਾ ਤੱਤਾ, ਪੈਰ ਪੈਰ, ਹੇਠਾਂ ਹੇਠਾਂ ਕਹੀ ਜਾਂਦਾ, ਕਦੀ ਕਹਿੰਦਾ ਉੱਪਰ ਚੱਲ, ਵੱਟ ਵਾਲੇ ਪਾਸੇ ਨਹੀਂ ਜਾਣਾ, ਵੱਟ ਤੋਂ ਥੱਲੇ ਕਿਵੇਂ ਰਹਿਣਾ, ਸਿੱਧਾ ਤੁਰਨਾ, ਠੀਕ ਹੈ ਜੀ। ਉੱਪਰਲੇ ਦੇ ਇਸ਼ਾਰੇ ਵੱਖਰੇ ਆ, ਹੇਠਲੇ ਬਲਦ ਯਾਨੀ ਖੱਬੇ ਪਾਸੇ ਵਾਲੇ ਦੇ ਵੱਖਰੇ ਆ, ਸੱਜੇ ਪਾਸੇ ਵਾਲੇ ਦੇ ਇਸ਼ਾਰੇ ਵੱਖਰੇ ਆ। ਜਦੋਂ ਉਹਨੂੰ ਇਸ਼ਾਰਾ ਕਰਦਾ ਤਾਂ ਉਹ ਬਲਦ ਆਪਦੇ ਵਾਲੇ ਪਾਸੇ ਖਿੱਚਦਾ, ਜਦੋਂ ਹੇਠਲੇ ਨੂੰ ਇਸ਼ਾਰਾ ਕਰਦਾ ਤਾਂ ਹੇਠਲਾ ਬਲਦ ਆਪਦੇ ਵਾਲੇ ਪਾਸੇ ਖਿੱਚਦਾ ਤੇ ਪਰਲਾ ਘੁੰਮ ਕੇ ਗੇੜਾ ਲੈ ਆਉਂਦਾ। ਪਰਲੇ ਬਲਦ ਨੂੰ ਉੱਪਰ ਵਾਲਾ, ਉੱਤੇ ਵਾਲਾ ਬਲਦ ਕਹਿੰਦੇ। ਜਿਹੜਾ ਤਗੜਾ ਬਲਦ ਹੁੰਦਾ ਜਾਂ ਸਿਆਣਾ ਬਲਦ ਹੁੰਦਾ ਉਹਨੂੰ ਉੱਤੇ ਵਾਲੇ ਪਾਸੇ ਲਾਉਂਦੇ ਆ, ਕਿਉਂਕਿ ਗੇੜਾ ਖੱਬੇ ਪਾਸੇ ਨੂੰ ਮੁੜਨਾ ਹੁੰਦਾ। ਇਸ ਕਰਕੇ ਸੱਜੇ ਪਾਸੇ ਜਿਹੜਾ ਬਲਦ ਲੱਗਦਾ ਉਹ ਤਗੜਾ ਬਲਦ ਜਿਹੜਾ ਹੁੰਦਾ ਜ਼ੋਰ 'ਚ ਉਹਨੂੰ ਲਾਉਂਦੇ ਆ। ਉਹਦਾ ਜ਼ੋਰ ਜ਼ਿਆਦਾ ਲੱਗਦਾ, ਜਦੋਂ ਉੱਤੋਂ ਦੀ ਘੁੰਮ ਕੇ ਆਉਂਦਾ ਉਹਨੂੰ ਘੇਰਾ ਵੀ ਜ਼ਿਆਦਾ ਪੈਂਦਾ, ਕਿਉਂਕਿ ਹੇਠਲੇ ਨੇ ਨਾਲ ਹੀ ਮੁੜ ਪੈਣਾ, ਉੱਪਰਲੇ ਨੇ ਉੱਪਰ ਦੀ ਘੁੰਮ ਕੇ ਉਹਨੂੰ ਘੇਰਾ ਵੀ ਜ਼ਿਆਦਾ ਪੈਣਾ। ਸੋ ਇਹ ਕਈ ਤਰ੍ਹਾਂ ਦੀਆਂ ਜਿਹੜੀਆਂ ਹੈਗੇ ਸੀ ਕੰਮਕਾਰ, ਜਾਂ ਕਈ ਤਰ੍ਹਾਂ ਦੇ ਇਹਨਾਂ ਨੂੰ ਪਸ਼ੂਆਂ ਨੂੰ ਬੁਲਾਉਣ ਦੇ, ਪਸ਼ੂਆਂ ਨੂੰ ਸਮਝਾਉਣ ਦੇ ਕਈ ਸ਼ਬਦ ਸੀ ਉਹਨਾਂ ਸਮੇਂ, ਜੋ ਸਾਰੇ ਹੁਣ ਗਵਾ ਚੁੱਕੇ ਆ। ਇਹ ਵੀਡੀਓ ਜਿਹੜੀ ਆ ਇਹ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਅਤੇ ਉਹਦੇ ਨਾਲ ਨਾਲ ਬਜ਼ੁਰਗਾਂ ਨੂੰ ਵੀ ਦਿਖਾਇਓ। ਆਪਦਾ ਪੁਰਾਣਾ ਪੰਜਾਬ ਦੇਖ ਕੇ ਉਹ ਖੁਸ਼ ਹੋਣਗੇ ਤੇ ਅੱਗੇ ਵੀ ਨਾਲ ਤੁਸੀਂ ਦੇਖੀ ਜਾਓ। ਅਖੀਰ ਤੇ ਆਪਾਂ ਇਸ ਵੀਰ ਨਾਲ ਗੱਲ ਵੀ ਕਰਾਂਗੇ ਕਿ ਇਹ ਦਿਹਾੜੀ 'ਚ ਕਿੰਨੀ ਪੈਲੀ ਵਾਹ ਲੈਂਦਾ, ਤਾਂ ਕੀ ਇਹ ਕਿਰਾਇਆ ਵੀ ਕਰਦਾ, ਜੇ ਕਿਰਾਇਆ ਕਰਦਾ ਤੇ ਉਹ ਕਿੰਨਾ ਆ, ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਬਸ ਤੁਸੀਂ ਮੇਰੇ ਨਾਲ ਜੁੜੇ ਰਹੋ ਅਖੀਰ ਤੱਕ। ਆ ਜਾਓ। ਜਿਵੇਂ ਹੁਣ ਦੇ ਤਕਨੀਕੀ ਯੁੱਗ ਦੇ ਵਿੱਚ ਡਰਿਲ ਨੂੰ ਉੱਚਾ ਨੀਵਾਂ ਕੀਤਾ ਜਾਂਦਾ ਹੈ, ਉਵੇਂ ਇਹ ਜਿਹੜੀਆਂ ਡਰਿੱਲਾਂ ਹੈ ਇਹਨਾਂ ਨੂੰ ਵੀ ਉੱਚਾ ਨੀਵਾਂ ਕਰਨ ਦੀ ਤਕਨੀਕ ਸੀ। ਕਿੰਨਾ ਕੁ ਫਾਲਾ ਤੁਸੀਂ ਥੱਲੇ, ਕਿੰਨੀ ਡੂੰਘੀ ਕਣਕ ਕੇਰਨੀ ਆ, ਕਿੰਨੀ ਉੱਚੀ ਰੱਖਣੀ ਆ, ਜ਼ਮੀਨ ਜ਼ਿਆਦਾ ਗਿੱਲੀ ਹੈ ਤਾਂ ਉੱਚੀ ਰੱਖਣੀ ਆ, ਜੇ ਵੱਤਰ ਘੱਟ ਆ ਤਾਂ ਡੂੰਘਾ ਫਾਲਾ ਜਾਣਾ ਚਾਹੀਦਾ। ਇਹਦੀ ਸੈਟਿੰਗ ਜਿਹੜੀ ਆ ਉਹ ਵੀ ਦਿੱਤੀ ਹੋਈ ਸੀ। ਲਓ ਜੀ, ਕਿਸਾਨ ਨੇ ਡਰਿਲ ਲਈ ਜੇ ਖੋਲ ਤੇ ਡਰਿਲ ਬੰਦ ਕਰਕੇ ਹੁਣ ਇਹਨੇ ਰੇੜੇ ਤੇ ਲੱਦ ਲੈਣੀ ਆ। ਤੇ ਉਧਰੋਂ ਜਿਹੜਾ ਹੈਗਾ ਮਸਜਿਦ ਦੇ ਵਿੱਚੋਂ ਨਮਾਜ਼ ਪੜ੍ਹਨ ਦੀ ਆਵਾਜ਼ ਵੀ ਤੁਹਾਨੂੰ ਮੱਠੀ ਮੱਠੀ ਸੁਣਾਈ ਦਿੰਦੀ ਹੋਵੇਗੀ। ਕਿੰਨਾ ਸੋਹਣਾ ਦ੍ਰਿਸ਼ ਆ ਪੰਜਾਬ ਦਾ। ਕਿਤੇ ਗੁਰਦੁਆਰਿਆਂ 'ਚੋਂ ਸਾਡੇ ਪਾਠੀ ਸਾਹਿਬਾਨ ਬੋਲਦੇ ਨੇ, ਕਿਤੇ ਮੰਦਰਾਂ ਦੀ ਆਵਾਜ਼ ਆਉਂਦੀ ਆ, ਕਿਤੇ ਮਸਜਿਦਾਂ ਦੇ ਵਿੱਚੋਂ ਮੌਲਵੀ ਸਾਹਿਬ ਜਿਹੜਾ ਉਹ ਬੋਲ ਰਹੇ ਹੁੰਦੇ ਨੇ। ਤਾਂ ਇਹਨੇ ਹੁਣ ਰੇੜੇ ਤੇ ਲੱਦ ਲੈਣਾ ਤੇ ਫਿਰ ਪਾ ਲੈਣਾ ਸੁਹਾਗਾ। ਡਰਿਲ ਦੇ ਅਗਲੇ ਬੰਨੇ ਜਿਹੜੀ ਆ ਲੱਕੜ ਇਹਨੇ ਫੜੀ ਹੋਈ ਆ, ਇਹਨੂੰ ਬੇਲ ਕਹਿੰਦੇ ਆ। ਤੇ ਇਵੇਂ ਹਲਦਾ ਫਾਲਾ ਹੁੰਦਾ ਪਿੱਛੇ, ਤੇ ਉਹਦੀ ਬੇਲ ਜਿਹੜੀ ਆ ਉਹ ਅੱਗੇ ਪੰਜਾਲੀ ਦੇ ਵਿੱਚ ਫਸਾ ਕੇ ਤੇ ਉਹਨੂੰ ਬੰਨ੍ਹ ਦਿੱਤਾ ਜਾਂਦਾ ਰੱਸਿਆਂ ਦੇ ਨਾਲ। ਲਓ ਜੀ, ਇਹ ਸੁਹਾਗਾ ਹੈ, ਛੋਟਾ ਸੁਹਾਗਾ ਜਿਹੜਾ ਹੈਗਾ ਉਹ ਬਲਦਾਂ ਦੇ ਪਿੱਛੇ ਪਾ ਕੇ ਕਿਸਾਨ ਜਿਹੜੇ ਆ ਉਹ ਸੁਹਾਗਾ ਫੇਰਦੇ ਹੁੰਦੇ ਸੀ। ਇਹ ਪੰਜਾਲੀ ਬਲਦਾਂ ਨੂੰ ਪਾਈ ਹੋਈ ਆ, ਮੈਂ ਅਗਲੇ ਸਿਰੇ ਤੋਂ ਵੀ ਦਿਖਾਵਾਂਗਾ। ਤੇ ਇਹ ਹੁਣ ਰੱਸੇ ਪਾ ਕੇ ਦੋ ਕੰਨੀਆਂ ਤੇ ਸੁਹਾਗੇ ਤੇ, ਆਹ ਦੇਖੋ ਇੰਝ ਰੱਸੇ ਪਾ ਕੇ ਇਹਨੂੰ ਬੰਨ੍ਹ ਦਿੱਤਾ ਜਾਂਦਾ ਸੀਗਾ। ਇਹ ਵਲ ਜਾਨੀ ਬਰਾਬਰ ਕਰਨ ਵਾਸਤੇ ਵਲ ਦਿੰਦੇ ਸੀ ਵੀ ਦੋਵੇਂ ਰੱਸੇ ਜਿਹੜੇ ਉਹ ਪ੍ਰੋਪਰ ਬਰਾਬਰ ਹੋ ਜਾਣ, ਤਾਂ ਕਿ ਵੱਧ ਘਾਟ ਜਿਹੜੀ ਹੈ ਨਾ ਉਹ ਨਾ ਹੋਵੇ। ਤਾਂ ਇਹ ਰੱਸੇ ਬਰਾਬਰ ਕਰਕੇ ਤੇ ਇਹ ਹੁਣ ਫੇਰ ਦੇਗਾ ਸੁਹਾਗਾ ਜਿਹੜੇ ਥਾਂ ਦੇ ਵਿੱਚ ਇਹਨੇ ਕਣਕ ਕੇਰੀ ਸੀ। ਤੇ ਆ ਜਾਓ ਤੁਸੀਂ ਅੱਗੇ ਦੇਖੋ। ਅੱਗੇ ਇਸ ਕਿਸਾਨ ਨਾਲ ਗੱਲ ਵੀ ਕਰਾਵਾਂਗੇ ਤੇ ਪੁੱਛਾਂਗੇ ਇਹਨੂੰ ਕਿ ਇੱਕ ਦਿਨ ਵਿੱਚ ਇਹਦੇ ਬਲਦ ਕਿੰਨੀ ਥਾਂ ਵਾਹ ਦਿੰਦੇ ਨੇ ਤੇ ਬਲਦਾਂ ਨੂੰ ਖਵਾਉਂਦਾ ਕੀ ਆ। ਉਹ ਸਾਰੀਆਂ ਗੱਲਾਂ ਅਖੀਰ ਤੇ ਹੋਣਗੀਆਂ। ਨਾਲ ਨਾਲ ਜੁੜੇ ਰਿਹਾ ਕਰੋ ਤੇ ਸ਼ੇਅਰ ਕਰਦੇ ਰਿਹਾ ਕਰੋ ਮਿੱਤਰੋ। ਕਿੰਨੀਆਂ ਸੋਹਣੀਆਂ ਚੀਜ਼ਾਂ ਉਸ ਪੁਰਾਤਨ ਪੰਜਾਬ ਦੀਆਂ, ਉਹਨਾਂ ਬਜ਼ੁਰਗਾਂ ਦੀਆਂ ਗੱਲਾਂ ਤੁਹਾਡੇ ਨਾਲ ਮੈਂ ਕਰਵਾਉਣਾ ਵਾ। ਅਖਾਰ ਹੋ ਗਈ ਕਰਮਾਂ ਵਾਲਿਆ। ਕਿਸਾਨ ਹੁਣ ਜਿਹੜੀ ਕਣਕ ਬੀਜੀ ਸੀ ਉਹਦੇ ਉੱਤੇ ਸੁਹਾਗਾ ਮਾਰ ਰਿਹਾ ਤੇ ਉਹਦੇ ਨਾਲ ਜਿਹੜੀ ਹੈ ਬਲਦਾਂ ਤੈਨੂੰ ਦੀ ਅੱਲਾ ਦਾ ਬੋਲੀ ਆ ਜਿਹਦੇ ਨਾਲ ਇਹਨਾਂ ਨੂੰ ਅੱਗੇ ਪਿੱਛੇ ਕਰਦੇ ਆ, ਉਹ ਨਾਲ ਨਾਲ ਉਹ ਬੋਲੀ ਬੋਲਦੇ ਆ। ਤੈਨੂੰ ਅੱਲਾ ਦਾ ਆਸਰਾ ਤਹਾਂ। ਦੇਖੋ ਕਿਵੇਂ ਕਿਸਾਨ ਦੀ ਬੋਲੀ ਜਿਹੜੀ ਆ ਉਹ ਪਸ਼ੂ ਸਮਝ ਜਾਂਦੇ ਆ। ਜਿਵੇਂ ਕਹਿੰਦੇ ਨਾ, ਅੱਜ ਰੋ ਰਿਹਾ ਪੰਜਾਬ ਧਾਹਾਂ ਮਾਰ ਬੇਲੀਆ, ਮੁੱਕ ਗਈ ਤਰਿੰਜਣਾ ਚੋਂ ਚਰਖੇ ਦੀ ਘੂਕ,
ਉਵੇਂ ਮੁੱਕੀ ਤਾਂ ਜਾਂਦਾ ਕੁਛ ਨੀ ਦਿਲਾਂ ਕਹਿੰਦਾ ਚੋਂ ਤੈਨੂੰ, ਪਿਆਰ ਤਾਂ- ਵੇਲੀਆ। ਸਾਈਡ ਤੇ ਹੋ ਜਾ, ਸਾਈਡ ਤੇ। ਹੱਟ ਪਸ਼ੂਆਂ ਦੇ ਨਾਲ ਜਿਹੜੀ ਵਾਹੀ ਆ ਹੱਟ ਉਰੇ ਉਹ ਪੁੱਤ ਕਿੰਨੀ ਔਖੀ ਹੁੰਦੀ ਸੀ, ਕਿਸ ਤਰੀਕੇ ਦੇ ਨਾਲ ਕਿਸਾਨ ਸਵੇਰੇ ਉੱਠ ਕੇ ਜਾ ਕੇ ਬਲਦਾਂ ਨਾਲ ਉਰੇ ਰੱਖ, ਤੈਨੂੰ ਖੈਰ ਹੋ ਗਈ ਵਾਹੁੰਦੇ ਸੋਨੇ ਸੀ, ਲਾਲ ਨੂੰ। ਬੀਜਦੇ ਸੀ। ਉਸ ਤੋਂ ਬਾਅਦ ਪਾਣੀ ਦੇ ਕੋਈ ਪ੍ਰਬੰਧ ਨਹੀਂ ਸੀ ਹੁੰਦੇ, ਜਾਂ ਬਰਸਾਤਾਂ ਤੇ ਆਸਰਾ ਹੁੰਦਾ ਸੀ ਤੇ ਜਾਂ ਖੂਹਾਂ ਦਾ ਆਸਰਾ ਕਿਸਾਨੀ ਨੂੰ ਹੁੰਦਾ ਸੀਗਾ। ਹਟ ਅੱਜ ਪੁੱਤ, ਕੱਲ ਮੋਟਰਾਂ ਹਟ ਵੀ ਆ ਸੋਹਣਿਆ ਗਈਆਂ ਤੇ ਉਰੇ। ਟਰੈਕਟਰ ਵੀ ਆ ਗਏ, ਕਿਸਾਨੀ ਸੌਖੀ ਹੋ ਗਈ ਆ। ਹੱਟ ਇਹ ਪੁਰਾਣੀ ਉਰੇ ਰੱਖ, ਕਿਸਾਨੀ ਦਾ ਇੱਕ ਕਰਮਾਂ ਰੂਪ ਵਾਲਿਆ ਜਿਹੜਾ ਉਰੇ। ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੁਰਾਣੇ ਕਿਸਾਨ ਜਿਹੜੇ ਆ ਉਹ ਕਿੰਨੀ ਮਿਹਨਤ ਕਰਦੇ ਹੁੰਦੇ ਸੀਗੇ, ਤੇ ਕਿੰਨੀ ਮਿਹਨਤ ਕਰਨ ਹਟ ਤੋਂ ਸੋਹਣਿਆ, ਬਾਅਦ ਖੈਰ ਜਿਹੜੀ ਹੋ ਹੈਗੀ ਗਈ। ਆ ਰੋਟੀ ਉਹਨਾਂ ਦੇ ਬੱਚਿਆਂ ਨੂੰ ਨਸੀਬ ਹੁੰਦੀ ਸੀ। ਆ ਰੱਖ ਲਾ, ਤੈਨੂੰ ਅੱਲਾ ਦਾ ਆਸਰਾ ਤਹਾਂ ਤੱਤਾ ਬੰਨੇ। ਸੋ ਇਹ ਆ ਉਹ ਪੁਰਾਣੀ ਖੇਤੀ ਕਰਨ ਦੇ ਤਰੀਕੇ ਜਿਹੜੇ ਤੁਹਾਨੂੰ ਅਸੀਂ ਦਿਖਾਏ ਆ। ਮੈਨੂੰ ਲੱਗਦਾ ਕਿ ਸਾਡਾ ਇਹ ਨੇੜੇ ਆ ਜਾ ਐਪੀਸੋਡ ਵੀ ਪੁੱਤ। ਤੁਹਾਨੂੰ ਬਹੁਤ ਚੰਗਾ ਲੱਗਾ ਹੋਊਗਾ ਹੱਟ ਤੇ ਤੁਸੀਂ ਇਸ ਨੂੰ ਪੂਰਾ ਇੰਜੋਏ ਕੀਤਾ ਹੋਊਗਾ, ਤੇ ਬੱਚਿਆਂ ਨੂੰ ਵੀ ਪਤਾ ਲੱਗਾ ਹੋਊਗਾ ਕਿ ਕਿਸਾਨ ਜਿਹੜੇ ਆ ਉਹ ਕਿਸ ਤਰੀਕੇ ਦੇ ਨਾਲ ਪੁਰਾਣੇ ਸਮਿਆਂ ਦੇ ਵਿੱਚ ਖੇਤੀ ਕਰਦੇ ਸੀ, ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ, ਤੇ ਕਿਵੇਂ ਉਹ ਕਣਕਾਂ ਬੀਜਦੇ ਸੀਗੇ। ਆ ਤੈਨੂੰ ਕਰਮਾਂ ਵਾਲਿਆ ਖੈਰ ਹੋ ਗਈ ਉਰੇ। ਕੱਲੀ ਕਣਕ ਹੀ ਨਹੀਂ, ਜਦੋਂ ਕਿਤੇ ਝੋਨੇ ਦੀ ਫਸਲ ਜਦੋਂ ਬੀਜੀ ਜਾਂਦੀ ਸੀ ਉਦੋਂ ਜਿਹੜਾ ਰਫੱਡ ਮਾਰੀਦਾ ਸੀ, ਕੱਦੂ ਕਰੀਦਾ ਸੀ, ਉਹ ਵੀ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਹੀ ਕਿਸਾਨ ਸੁਹਾਗਾ ਉਹਦੇ ਚ ਮਾਰਦੇ ਸੀ, ਹਲ ਮਾਰਦੇ ਸੀਗੇ। ਤੇ ਅੱਜ ਕਣਕ ਦੀ ਬਿਜਾਈ ਆ, ਸੋ ਤੁਸੀਂ ਦੇਖਿਆ ਖੈਰ ਹੋ ਜਾ ਕਰਮਾਂ ਵਾਲਿਆ ਉਹਨੇ ਤਹਾਂ। ਆਪਣਾ ਸੁਹਾਗਾ ਜਿਹੜਾ ਉਹ ਫਾਈਨਲ ਕਰ ਲਿਆ। ਆ ਜਾ ਉਰੇ। ਕਿੰਨੇ ਸਬਰ ਦੇ ਨਾਲ ਦੇਖੋ ਤੁਸੀਂ ਪਸ਼ੂ ਜਿਹੜੇ ਆ ਉਹਨਾਂ ਨੂੰ ਪਤਾ ਹੈ ਕਿ ਸਾਰਾ ਕੰਮ ਮੁਕਾ ਕੇ ਹੀ ਸਾਨੂੰ ਜਿਹੜਾ ਹੈਗਾ ਵੇਲ ਮਿਲਣੀ ਆ, ਛੁੱਟੀ ਮਿਲਣੀ ਆ। ਤਾਂ ਇਹ ਕਿਸਾਨ ਜਿਹੜੇ ਆ ਇੱਕ ਵੱਖਰੀ ਕਿਸਮ ਦੀ ਖੁਰਾਕ ਵੀ ਇਹਨਾਂ ਨੂੰ ਦਿੰਦੇ ਆ। ਜਿਵੇਂ ਜਿਵੇਂ ਮੌਸਮ ਬਦਲਦਾ ਉਵੇਂ ਉਵੇਂ ਇਹਨਾਂ ਬਲਦਾਂ ਨੂੰ ਤੇਲ ਜਾਂ ਹੋਰ ਵੱਖਰੀਆਂ ਵੱਖਰੀਆਂ ਕੌੜੀਆਂ ਕਸੈਲੀਆਂ ਚੀਜ਼ਾਂ ਵੀ ਦਿੰਦੇ ਆ ਤਾਂ ਕਿ ਇਹਨਾਂ 'ਚ ਤਾਕਤ ਬਣੀ ਰਵੇ। ਹੁਣ ਕਰਦੇ ਕਿਸਾਨ ਨਾਲ ਗੱਲ, ਤੇ ਆ ਜਾਓ ਸੁਣੋ ਤੁਸੀਂ ਕਿਸਾਨ ਕੀ ਕਹਿੰਦਾ ਹੈ, ਕਿੰਨੀ ਇਹਨਾਂ ਤੋਂ ਆਮਦਨ ਤੇ ਕਿੰਨੀ ਪੈਲੀ ਵਾਹੁੰਦਾ। ਆ ਜਾਓ ਸੁਣੋ। 45। ਅੱਛਾ, ਤੇ ਇਹਦੇ ਸਾਈਡਾਂ ਤੇ ਕਿੱਲੀਆਂ ਹੀ ਠੋਕੀਆਂ ਉਹਨਾਂ ਨੂੰ ਅਰਲੀਆਂ। ਅਰਲੀ ਕਹਿੰਦੇ ਜੀ? ਹਾਂਜੀ। ਅੱਛਾ ਅੱਛਾ, ਚਲੋ ਲਾ ਬਸ ਖੋਲ ਲਓ ਤੁਸੀਂ। ਅੱਲਾ ਵਾਰਸ। ਤੇ ਸਾਰੇ ਦਿਨ ਚ ਕਿਸਾਨ ਜੇ ਹਲ ਵਾਵੇ ਹਾਂਜੀ। ਤੇ ਕਿੰਨੀ ਪੈਲੀ ਵਾਹ ਲੈਂਦਾ? ਆ ਡਰਿਲ ਦਾ ਕਿ ਜਾਂ ਨਹੀਂ, ਇਕੱਲਾ ਹਲ? ਹਲ ਕਿਲਾ ਬਾਲ ਲੈਂਦਾ ਬੰਦਾ। 1 ਕਿੱਲਾ ਵਗ ਜਾਂਦਾ? ਹਾਂਜੀ, ਕਿਲਾ ਬਾਹ ਕੇ ਸੁਹਾਗ ਲੈਂਦਾ। ਤੇ ਪਸ਼ੂ ਥੱਕਦੇ ਨਹੀਂ ਜੀ? ਥੱਕਦੇ ਇਹਨਾਂ ਨੂੰ ਗੁਜਾਰ ਵੀ ਫਿਰ ਪੂਰੀ ਦੇਣੀ ਪੈਂਦੀ ਹੈ ਨਾ। ਅੱਛਾ ਜੀ। ਹਾਂਜੀ। ਤੇ ਖੁਰਾਕ ਦੂਜੇ ਪਸ਼ੂਆਂ ਨੂੰ ਵੱਖਰੀ ਦਿੰਦੇ ਹੋ? ਹਾਂਜੀ, ਇਹਨਾਂ ਨੂੰ ਇਹ ਆਪਣਾ ਘੇ ਦੇਈਦਾ, ਵਿੱਚ ਹਾਲੋਂ ਪਾ ਕੇ ਤੇ ਕਾੜ ਕੇ ਗੁੜ ਪਾ ਕੇ ਦੇਈਦਾ। ਅੱਛਾ, ਇਹ ਦੂਜੇ ਪਸ਼ੂਆਂ ਨੂੰ ਵੱਖਰਾ ਦਿੰਦੇ ਹੋ ਰਸਮ? ਹਾਂ, ਜੋ ਉਹਨਾਂ ਨੂੰ ਦੂਸਰਾ ਉਹਦੀ ਮੰਮਣੀ ਹੁੰਦੀ ਆ ਜਾਂ ਆਪਣਾ ਖਾਲ ਬੰਡਾ ਜੇ ਉਹ। ਤੇ ਤੁਸੀਂ ਇਹਨਾਂ ਨਾਲ ਕਿੰਨੀ ਥਾਂ ਵਾਹੁੰਦੇ ਹੋ ਹਰ ਸਾਲ? ਹਰ ਸਾਲ ਤਾਂ ਮਾਸ਼ਾਅੱਲਾ ਇਹਨਾਂ ਦਾ ਅਸੀਂ ਤਾਂ ਕਿੱਲਿਆਂ ਦੇ ਕਿੱਲੇ ਘੇਰ ਲਈ ਦੇ ਕਣਕ ਦੇ। ਅੱਛਾ ਜੀ। ਅੱਜ ਵੀ 6-7 ਕਨਾਲਾਂ ਥਾਂ ਘੇਰਿਆ, ਉਹਦਾ ਕਿੱਲਾ ਵੀ ਘੇਰ ਲਈਦਾ, 2 ਕਿੱਲੇ ਵੀ ਕੱਢ ਲਈਦੇ ਇੱਕ ਜਗ੍ਹਾ ਹੋਵੇ ਤਾਂ। ਅੱਛਾ, ਕਿਰਾਏ ਤੇ ਕਰਦੇ ਹੋ ਕਿ ਆਪਦੀ ਵਾਹੁੰਦੇ ਹੋ? ਆਪਣੀ ਵੀ ਵਾਹੁੰਦੇ ਆ ਤੇ ਕਿਰਾਏ ਤੇ ਵੀ ਕਰਦੇ ਆ। ਕਿਰਾਇਆ ਕੀ ਰੇਟ ਲੈਂਦੇ ਹੋ ਕਿੱਲਾ ਜੇ ਵਾਹੁੰਦੇ ਹੋ ਤਾਂ ਬੀਜਦੇ ਹੋ ਤਾਂ? ਕਿੱਲੇ ਦੀ 1000 ਰੁਪਇਆ, ਆਪਣਾ ਵਿਗੇ ਦੀ 1000 ਰੁਪਇਆ ਚੱਲਦੀ ਹੈ, ਟਰੈਕਟਰ ਵਾਲੀ ਵਾਹੀ ਆ। ਵਾਹੀ? ਹਾਂਜੀ। ਤੇ ਬਿਜਾਈ? ਬਿਜਾਈ ਜਿਹੜੀ ਇਹਦੀ ਹੈਗੀ ਆ ਆਪਣਾ 3000 ਰੁਪਇਆ। 3000? 3000 ਕਿੱਲੇ ਦਾ। ਅੱਛਾ ਅੱਛਾ, ਬਮਾਏ ਸੁਹਾਗਾ ਵਿੱਚ ਹੀ। ਅੱਛਾ, ਨਾਲ ਕਿਰਾਇਆ ਵੀ ਕਰ ਲੈਂਦੇ ਹੋ? ਨਾਲ ਕਿਰਾਏ ਦਾ। ਆ ਵੀ ਕਿਰਾਏ ਦਾ ਕੀਤਾ। ਅੱਛਾ, ਇਹ ਵੀ ਕਿਰਾਏ ਦਾ ਸੀ? ਇਹ ਵੀ ਕਿਰਾਏ ਦਾ ਕੀਤਾ। ਚਲੋ ਠੀਕ ਹੈ ਜੀ, ਥੈਂਕ ਯੂ। ਆਪਣੀ ਜਾਤੀ ਜ਼ਮੀਨ ਕੋਈ ਨਹੀਂ ਹੈਗੀ। ਅੱਛਾ ਅੱਛਾ, ਮਿਹਨਤ ਆਪਣੀ ਕਰਦੇ ਪਏ। ਮਿਹਨਤ ਕਰਦੇ ਹੋ ਤੁਸੀਂ? ਮਿਹਨਤ ਕਰਦੇ। ਚਲੋ ਵਧੀਆ। ਟਰੈਕਟਰ ਆ ਗਏ ਤੇ ਟਰੈਕਟਰਾਂ ਨਾਲ ਤੁਹਾਨੂੰ ਫਰਕ ਨਹੀਂ ਪਿਆ? ਫਿਰ ਟਰੈਕਟਰ ਆਪਦਾ ਕੰਮ ਕਰਨ ਲੱਗ ਗਏ ਤੇ ਇਹਨਾਂ ਨੂੰ ਕੰਮ ਘਟ ਨਹੀਂ ਗਿਆ ਇਹਨਾਂ ਦਾ? ਇਹਨਾਂ ਦਾ ਕੰਮ ਬਹੁਤ ਆ ਜੇ ਕਰਨਾ ਹੋਵੇ ਤਾਂ। ਅੱਛਾ। ਮੁੱਕਦਾ ਹੀ ਨਹੀਂ। ਲੋਕੀ ਇੱਥੇ ਜਰਾ ਪੈਸੇ ਤਾਂ ਥੋੜੇ ਜਿਹੇ ਨਾ ਫਿਰ ਜਿਹੜੇ ਉਨੇ ਲਵਾਉਂਦੇ ਜਿੰਨੇ ਮਾਂ ਜਿਹੜੇ ਡਰੇਲ ਦੇ ਹੁੰਦੇ ਆ। ਅੱਛਾ ਜੀ। ਉਹ ਇਸ ਕਰਕੇ ਥੋੜਾ ਜਿਹਾ ਕੰਮ ਘਟਾਇਆ ਹੈ। ਜਿਹੜਾ ਪੈਸੇ ਦੇਵੇ ਨਗਦ ਉਹਦਾ ਕਰ ਦੀਦਾ। ਉਹ ਕੁਛ ਨਹੀਂ ਚੱਲਦਾ ਬੰਦਾ। ਕਦੀ ਕਿਸਾਨ ਨੂੰ ਤੁਸੀਂ ਆਪਦੇ ਜਾਨਵਰਾਂ ਦੇ ਨਾਲ ਗੱਲਾਂ ਕਰਦੇ ਸੁਣਿਆ? ਜੇ ਨਹੀਂ ਸੁਣਿਆ ਤਾਂ ਅੱਜ ਸੁਣ ਲਓ। ਦੇਖੋ ਕਿਸਾਨ ਕਿਵੇਂ ਆਪਣੇ ਬਲਦਾਂ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦਾ। ਤੱਤਾ ਤੱਤਾ, ਪੈਰ ਪੈਰ, ਉੱਪਰ ਉੱਪਰ, ਹੇਠਾਂ ਹੇਠਾਂ, ਇਹ ਕਿਵੇਂ ਗੱਲਾਂ ਕਰਦਾ ਤੇ ਕਿਵੇਂ ਸਮਝਦੇ ਨੇ। ਦੇਖੋ ਸਾਰੀ ਸਟੋਰੀ।
ਲੈਲਪੁਰ ਦਾ ਨਾਂ ਜੱਗੇ ਜੱਟ ਨਾਲ ਜੁੜਿਆ, ਜੱਗੇ ਮਾਰਿਆ ਲੈਲਪੁਰ ਡਾਕਾ। ਅੱਜ ਤੁਹਾਨੂੰ ਫਿਰ ਲੈਲਪੁਰ ਲੈ ਕੇ ਆਏ ਆ। ਲਹਿੰਦੇ ਪੰਜਾਬ ਦੇ ਲੈਲਪੁਰ ਦਾ ਇਹ ਪਿੰਡ ਆ ਚੀਚਾ 254। ਚੀਚਾ ਪਿੰਡ ਫੈਸਲਾਬਾਦੋਂ ਤੁਰੀਏ ਤਾਂ ਉਕਾੜੇ ਤੇ ਸਮੁੰਦਰੀ ਨੂੰ ਜਿਹੜੀ ਸੜਕ ਜਾਂਦੀ ਆ ਉਹਦੇ ਬਿਲਕੁਲ ਉੱਪਰ ਆ। ਤਾਂ ਇਸ ਪਿੰਡ ਦੇ ਵਿੱਚ ਆਪਾਂ ਇਸ ਕਿਸਾਨ ਦੇ ਨਾਲ ਕਰਾਂਗੇ ਗੱਲਾਂ ਬਾਤਾਂ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਕਿਵੇਂ ਹੁੰਦੀ ਸੀ ਪੁਰਾਣੀ ਖੇਤੀ, ਨਾਲੇ ਕਣਕ ਬੀਜਾਂਗੇ ਤੇ ਫਿਰ ਮਾਰਾਂਗੇ ਸੁਹਾਗਾ। ਆਜੋ ਮੇਰੇ ਨਾਲ। ਸੁਣ ਕੁੱਕੜ ਦੀ ਬਾਂਗ ਨੂੰ ਜਾਗ ਪਏ ਕਿਸਾਨ, ਹੱਥੀਂ ਦੰਦਲ ਦਾਤੀਆਂ ਖੇਤਾਂ ਦੇ ਵੱਲ ਜਾਣ, ਚਿੜੀ ਚੂਕਦੀ ਟਹਿਣੀਏ ਨੈਣਾ ਵਿੱਚ ਖੁਮਾਰ, ਸਾਂ ਸਾਂ ਕਰਦੀ ਸਿਰਾਂ ਤੋਂ ਉੱਡ ਜਾਂਦੀ ਕੋਈ ਡਾਰ। ਅੱਜ ਦੇ ਤਕਨੀਕੀ ਯੁੱਗ ਦੇ ਵਿੱਚ ਕਿਸਾਨ ਟਰੈਕਟਰ ਲੈ ਕੇ ਸੈਂਕੜੇ ਏਕੜ ਪੈਲੀ ਵਾਹ ਕੇ ਸ਼ਾਮ ਨੂੰ ਘਰੇ ਆ ਜਾਂਦਾ, ਪਰ ਉਦੋਂ ਇੱਕ ਹੀ ਹਲ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਸਾਂ ਅੱਧਾ ਕਿੱਲਾ ਜ਼ਮੀਨ ਵਾਹੀ ਜਾਂਦੀ ਸੀ। ਆਜੋ ਦੇਖੋ ਤੁਸੀਂ ਕਿੰਨੇ ਪਿਆਰ ਦੇ ਨਾਲ ਕਿਸਾਨ ਬਲਦਾਂ ਨਾਲ ਗੱਲਾਂ ਕਰਦਾ। ਕਣਕ ਬੀਜਣ ਲਈ ਜ਼ਮੀਨ ਪਹਿਲਾਂ ਤਿਆਰ ਕੀਤੀ ਹੋਈ ਆ, ਤਾਂ ਡਰਿੱਲ ਦੇ ਨਾਲ 4 ਪੋਰੀਆਂ ਨੇ, 4 ਓਰਾਂ ਨੇ ਡਰਿੱਲ ਦੀਆਂ, ਉਹਦੇ ਨਾਲ ਕਣਕ ਬੀਜਦਾ ਪਿਆ ਵਾ। ਦੇਖੋ ਸਾਡੇ ਇਹ ਚੀਜ਼ਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ ਕਿਤੇ ਵੀ ਸਾਨੂੰ ਇਹ ਦੇਖਣ ਲਈ ਨਹੀਂ ਮਿਲਦਾ ਕਿ ਬਲਦਾਂ ਨਾਲ ਖੇਤੀ ਅੱਜ ਵੀ ਹੁੰਦੀ ਹੋਵੇ। ਤਾਂ ਡਰਿੱਲ ਤੋਂ ਬਾਅਦ ਕਣਕ ਕੇਰਨ ਤੋਂ ਬਾਅਦ ਸੁਹਾਗਾ ਫੇਰਿਆ ਜਾਊਗਾ। ਬਲਦਾਂ ਦੀ ਵਾਹੀ ਜਿਹੜੀ ਆ ਉਹ ਕਿੰਨੀ ਔਖੀ ਹੁੰਦੀ ਆ। ਜਿੱਥੇ ਪਸ਼ੂ ਔਖੇ ਹੁੰਦੇ ਉੱਥੇ ਨਾਲ ਕਿਸਾਨ ਨੂੰ ਵੀ ਜਿਹੜਾ ਹੈਗਾ ਪੂਰੀ ਮੁਸ਼ੱਕਤ ਕਰਨੀ ਪੈਂਦੀ ਆ। ਇਹ ਡਰਿੱਲ ਦੇ ਨਾਲ ਕਣਕ ਦੀ ਬਿਜਾਈ ਹੋ ਰਹੀ ਆ ਤੇ ਇਹ ਪਹਿਲਾਂ ਇਸੇ ਤਰੀਕੇ ਦੇ ਨਾਲ ਬਲਦਾਂ ਦੇ ਨਾਲ ਝੋਟਿਆਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ। ਤੇ ਜਿਹੜੇ ਕਿਸਾਨ ਆ ਉਹ ਸਵੇਰੇ ਤੜਕੇ ਉੱਠ ਕੇ ਕੁੱਕੜ ਦੀ ਬਾਂਗ ਦੇ ਨਾਲ ਕਿਸਾਨ ਉੱਠਦਾ ਸੀਗਾ ਤੇ ਆਪਣੇ ਖੇਤਾਂ 'ਚ ਜਾ ਕੇ ਵਾਹੀ ਕਰਦਾ ਸੀਗਾ। ਸੋ ਇਹ ਵੇਖੋ ਤੁਸੀਂ ਅੱਜ ਵੀ ਬੜੇ ਸਮਿਆਂ ਬਾਅਦ ਅੱਜ ਡਰਿੱਲ ਵੇਖਣ ਨੂੰ ਮਿਲੀ ਆ ਕਿ ਡਰਿੱਲ ਦੇ ਨਾਲ ਉਹ ਵੀ ਪਸ਼ੂਆਂ ਦੇ ਨਾਲ ਜਿਹੜੀ ਹੈਗੀ ਆ ਖੇਤੀ ਉਹ ਕਿਸਾਨ ਕਰ ਰਹੇ ਆ। ਕਿਸਾਨ ਆਪਣੇ ਪਸ਼ੂਆਂ ਦੇ ਨਾਲ ਜਿਹੜੀਆਂ ਗੱਲਾਂ ਕਰ ਰਿਹਾ, ਜਿਹੜਾ ਉਹਨਾਂ ਨੂੰ ਇਸ਼ਾਰੇ ਕਰ ਰਿਹਾ, ਇਹ ਰਮਜ਼ਾਂ ਜਿਹੜੀਆਂ ਕਿਸਾਨ ਦੀਆਂ ਸਿਰਫ ਉਹਦੇ ਪਸ਼ੂ ਸਮਝ ਸਕਦੇ ਆ। ਜਿਵੇਂ ਤੱਤਾ ਤੱਤਾ, ਪੈਰ ਪੈਰ, ਹੇਠਾਂ ਹੇਠਾਂ ਕਹੀ ਜਾਂਦਾ, ਕਦੀ ਕਹਿੰਦਾ ਉੱਪਰ ਚੱਲ, ਵੱਟ ਵਾਲੇ ਪਾਸੇ ਨਹੀਂ ਜਾਣਾ, ਵੱਟ ਤੋਂ ਥੱਲੇ ਕਿਵੇਂ ਰਹਿਣਾ, ਸਿੱਧਾ ਤੁਰਨਾ, ਠੀਕ ਹੈ ਜੀ। ਉੱਪਰਲੇ ਦੇ ਇਸ਼ਾਰੇ ਵੱਖਰੇ ਆ, ਹੇਠਲੇ ਬਲਦ ਯਾਨੀ ਖੱਬੇ ਪਾਸੇ ਵਾਲੇ ਦੇ ਵੱਖਰੇ ਆ, ਸੱਜੇ ਪਾਸੇ ਵਾਲੇ ਦੇ ਇਸ਼ਾਰੇ ਵੱਖਰੇ ਆ। ਜਦੋਂ ਉਹਨੂੰ ਇਸ਼ਾਰਾ ਕਰਦਾ ਤਾਂ ਉਹ ਬਲਦ ਆਪਦੇ ਵਾਲੇ ਪਾਸੇ ਖਿੱਚਦਾ, ਜਦੋਂ ਹੇਠਲੇ ਨੂੰ ਇਸ਼ਾਰਾ ਕਰਦਾ ਤਾਂ ਹੇਠਲਾ ਬਲਦ ਆਪਦੇ ਵਾਲੇ ਪਾਸੇ ਖਿੱਚਦਾ ਤੇ ਪਰਲਾ ਘੁੰਮ ਕੇ ਗੇੜਾ ਲੈ ਆਉਂਦਾ। ਪਰਲੇ ਬਲਦ ਨੂੰ ਉੱਪਰ ਵਾਲਾ, ਉੱਤੇ ਵਾਲਾ ਬਲਦ ਕਹਿੰਦੇ। ਜਿਹੜਾ ਤਗੜਾ ਬਲਦ ਹੁੰਦਾ ਜਾਂ ਸਿਆਣਾ ਬਲਦ ਹੁੰਦਾ ਉਹਨੂੰ ਉੱਤੇ ਵਾਲੇ ਪਾਸੇ ਲਾਉਂਦੇ ਆ, ਕਿਉਂਕਿ ਗੇੜਾ ਖੱਬੇ ਪਾਸੇ ਨੂੰ ਮੁੜਨਾ ਹੁੰਦਾ। ਇਸ ਕਰਕੇ ਸੱਜੇ ਪਾਸੇ ਜਿਹੜਾ ਬਲਦ ਲੱਗਦਾ ਉਹ ਤਗੜਾ ਬਲਦ ਜਿਹੜਾ ਹੁੰਦਾ ਜ਼ੋਰ 'ਚ ਉਹਨੂੰ ਲਾਉਂਦੇ ਆ। ਉਹਦਾ ਜ਼ੋਰ ਜ਼ਿਆਦਾ ਲੱਗਦਾ, ਜਦੋਂ ਉੱਤੋਂ ਦੀ ਘੁੰਮ ਕੇ ਆਉਂਦਾ ਉਹਨੂੰ ਘੇਰਾ ਵੀ ਜ਼ਿਆਦਾ ਪੈਂਦਾ, ਕਿਉਂਕਿ ਹੇਠਲੇ ਨੇ ਨਾਲ ਹੀ ਮੁੜ ਪੈਣਾ, ਉੱਪਰਲੇ ਨੇ ਉੱਪਰ ਦੀ ਘੁੰਮ ਕੇ ਉਹਨੂੰ ਘੇਰਾ ਵੀ ਜ਼ਿਆਦਾ ਪੈਣਾ। ਸੋ ਇਹ ਕਈ ਤਰ੍ਹਾਂ ਦੀਆਂ ਜਿਹੜੀਆਂ ਹੈਗੇ ਸੀ ਕੰਮਕਾਰ, ਜਾਂ ਕਈ ਤਰ੍ਹਾਂ ਦੇ ਇਹਨਾਂ ਨੂੰ ਪਸ਼ੂਆਂ ਨੂੰ ਬੁਲਾਉਣ ਦੇ, ਪਸ਼ੂਆਂ ਨੂੰ ਸਮਝਾਉਣ ਦੇ ਕਈ ਸ਼ਬਦ ਸੀ ਉਹਨਾਂ ਸਮੇਂ, ਜੋ ਸਾਰੇ ਹੁਣ ਗਵਾ ਚੁੱਕਿਆ। ਇਹ ਵੀਡੀਓ ਜਿਹੜੀ ਆ ਇਹ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਅਤੇ ਉਹਦੇ ਨਾਲ ਨਾਲ ਬਜ਼ੁਰਗਾਂ ਨੂੰ ਵੀ ਦਿਖਾਇਓ। ਆਪਦਾ ਪੁਰਾਣਾ ਪੰਜਾਬ ਦੇਖ ਕੇ ਉਹ ਖੁਸ਼ ਹੋਣਗੇ ਤੇ ਅੱਗੇ ਵੀ ਨਾਲ ਤੁਸੀਂ ਦੇਖੀ ਜਾਓ। ਅਖੀਰ ਤੇ ਆਪਾਂ ਇਸ ਵੀਰ ਨਾਲ ਗੱਲ ਵੀ ਕਰਾਂਗੇ ਕਿ ਇਹ ਦਿਹਾੜੀ 'ਚ ਕਿੰਨੀ ਪੈਲੀ ਵਾਹ ਲੈਂਦਾ, ਤਾਂ ਕੀ ਇਹ ਕਿਰਾਇਆ ਵੀ ਕਰਦਾ, ਜੇ ਕਿਰਾਇਆ ਕਰਦਾ ਹੈ ਤੇ ਉਹ ਕਿੰਨਾ ਆ, ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਬਸ ਤੁਸੀਂ ਮੇਰੇ ਨਾਲ ਜੁੜੇ ਰਹੋ ਅਖੀਰ ਤੱਕ। ਆਜੋ। ਜਿਵੇਂ ਹੁਣ ਦੇ ਤਕਨੀਕੀ ਯੁੱਗ ਦੇ ਵਿੱਚ ਡਰਿੱਲ ਨੂੰ ਉੱਚਾ ਨੀਵਾਂ ਕੀਤਾ ਜਾਂਦਾ ਹੈ, ਉਵੇਂ ਇਹ ਜਿਹੜੀਆਂ ਡਰਿੱਲਾਂ ਹੈ ਇਹਨਾਂ ਨੂੰ ਵੀ ਉੱਚਾ ਨੀਵਾਂ ਕਰਨ ਦੀ ਤਕਨੀਕ ਸੀ। ਕਿੰਨਾ ਕੁ ਫਾਲਾ ਤੁਸੀਂ ਥੱਲੇ, ਕਿੰਨੀ ਡੂੰਘੀ ਕਣਕ ਕੇਰਨੀ ਆ, ਕਿੰਨੀ ਉੱਚੀ ਰੱਖਣੀ ਆ, ਜ਼ਮੀਨ ਜ਼ਿਆਦਾ ਗਿੱਲੀ ਹੈ ਤਾਂ ਉੱਚੀ ਰੱਖਣੀ ਆ, ਜੇ ਵੱਤਰ ਘੱਟ ਆ ਤਾਂ ਡੂੰਘਾ ਫਾਲਾ ਜਾਣਾ ਚਾਹੀਦਾ। ਇਹਦੀ ਸੈਟਿੰਗ ਜਿਹੜੀ ਆ ਉਹ ਵੀ ਦਿੱਤੀ ਹੋਈ ਸੀ। ਲਓ ਜੀ, ਕਿਸਾਨ ਨੇ ਡਰਿੱਲ ਲਈ ਜੇ ਖੋਲ ਤੇ ਡਰਿੱਲ ਬੰਦ ਕਰਕੇ ਹੁਣ ਇਹਨੇ ਰੇੜੇ ਤੇ ਲੱਦ ਲੈਣੀ ਆ। ਤੇ ਉਧਰੋਂ ਜਿਹੜਾ ਹੈਗਾ ਮਸਜਿਦ ਦੇ ਵਿੱਚੋਂ ਨਮਾਜ਼ ਪੜ੍ਹਨ ਦੀ ਆਵਾਜ਼ ਵੀ ਤੁਹਾਨੂੰ ਮੱਠੀ ਮੱਠੀ ਸੁਣਾਈ ਦਿੰਦੀ ਹੋਵੇਗੀ। ਕਿੰਨਾ ਸੋਹਣਾ ਦ੍ਰਿਸ਼ ਆ ਪੰਜਾਬ ਦਾ। ਕਿਤੇ ਗੁਰਦੁਆਰਿਆਂ 'ਚੋਂ ਸਾਡੇ ਪਾਠੀ ਸਾਹਿਬਾਨ ਬੋਲਦੇ ਨੇ, ਕਿਤੇ ਮੰਦਰਾਂ ਦੀ ਆਵਾਜ਼ ਆਉਂਦੀ ਆ, ਕਿਤੇ ਮਸਜਿਦਾਂ ਦੇ ਵਿੱਚੋਂ ਮੌਲਵੀ ਸਾਹਿਬ ਜਿਹੜਾ ਉਹ ਬੋਲ ਰਹੇ ਹੁੰਦੇ ਨੇ। ਤਾਂ ਇਹਨੇ ਹੁਣ ਰੇੜੇ ਤੇ ਲੱਦ ਲੈਣਾ ਤੇ ਫਿਰ ਪਾ ਲੈਣਾ ਸੁਹਾਗਾ। ਡਰਿੱਲ ਦੇ ਅਗਲੇ ਬੰਨੇ ਜਿਹੜੀ ਆ ਲੱਕੜ ਇਹਨੇ ਫੜੀ ਹੋਈ ਆ, ਇਹਨੂੰ ਬੇਲ ਕਹਿੰਦੇ ਆ। ਤੇ ਇਵੇਂ ਹਲ ਦਾ ਫਾਲਾ ਹੁੰਦਾ ਪਿੱਛੇ, ਤੇ ਉਹਦੀ ਬੇਲ ਜਿਹੜੀ ਆ ਉਹ ਅੱਗੇ ਪੰਜਾਲੀ ਦੇ ਵਿੱਚ ਫਸਾ ਕੇ ਤੇ ਉਹਨੂੰ ਬੰਨ੍ਹ ਦਿੱਤਾ ਜਾਂਦਾ ਰੱਸਿਆਂ ਦੇ ਨਾਲ। ਲਓ ਜੀ, ਇਹ ਸੁਹਾਗਾ ਹੈ, ਛੋਟਾ ਸੁਹਾਗਾ ਜਿਹੜਾ ਹੈਗਾ ਉਹ ਬਲਦਾਂ ਦੇ ਪਿੱਛੇ ਪਾ ਕੇ ਕਿਸਾਨ ਜਿਹੜੇ ਆ ਉਹ ਸੁਹਾਗਾ ਫੇਰਦੇ ਹੁੰਦੇ ਸੀ। ਇਹ ਪੰਜਾਲੀ ਬਲਦਾਂ ਨੂੰ ਪਾਈ ਹੋਈ ਆ, ਮੈਂ ਅਗਲੇ ਸਿਰੇ ਤੋਂ ਵੀ ਦਿਖਾਵਾਂਗਾ। ਤੇ ਇਹ ਹੁਣ ਰੱਸੇ ਪਾ ਕੇ 2 ਕੰਨੀਆਂ ਤੇ ਸੁਹਾਗੇ ਤੇ ਆਹ ਦੇਖੋ
ਇੰਜ ਰੱਸੇ ਪਾ ਕੇ ਇਹਨੂੰ ਬੰਨ੍ਹ ਦਿੱਤਾ ਜਾਂਦਾ ਸੀਗਾ। ਇਹ ਵਲ ਜਾਨੀ ਬਰਾਬਰ ਕਰਨ ਵਾਸਤੇ ਇਹ ਵਲ ਦਿੰਦੇ ਸੀ ਵੀ ਦੋਵੇਂ ਰੱਸੇ ਜਿਹੜੇ ਉਹ ਪ੍ਰੋਪਰ ਬਰਾਬਰ ਹੋ ਜਾਣ, ਤਾਂ ਕਿ ਵੱਧ ਘਾਟ ਜਿਹੜੀ ਹੈ ਨਾ ਉਹ ਨਾ ਹੋਵੇ। ਤਾਂ ਇਹ ਰੱਸੇ ਬਰਾਬਰ ਕਰਕੇ ਤੇ ਇਹ ਹੁਣ ਫੇਰ ਦੇਗਾ ਸੁਹਾਗਾ ਜਿਹੜੇ ਥਾਂ ਦੇ ਵਿੱਚ ਇਹਨੇ ਕਣਕ ਕੇਰੀ ਸੀ। ਤੇ ਆਜੋ ਤੁਸੀਂ ਅੱਗੇ ਦੇਖੋ, ਅੱਗੇ ਇਸ ਕਿਸਾਨ ਨਾਲ ਗੱਲ ਵੀ ਕਰਾਵਾਂਗੇ ਤੇ ਪੁੱਛਾਂਗੇ ਇਹਨੂੰ ਕਿ ਇੱਕ ਦਿਨ ਵਿੱਚ ਇਹਦੇ ਬਲਦ ਕਿੰਨੀ ਥਾਂ ਵਾਹ ਦਿੰਦੇ ਨੇ ਤੇ ਬਲਦਾਂ ਨੂੰ ਖਵਾਉਂਦਾ ਕੀ ਆ। ਉਹ ਸਾਰੀਆਂ ਗੱਲਾਂ ਅਖੀਰ ਤੇ ਹੋਣਗੀਆਂ। ਨਾਲ ਨਾਲ ਜੁੜੇ ਰਿਹਾ ਕਰੋ ਤੇ ਸ਼ੇਅਰ ਕਰਦੇ ਰਿਹਾ ਕਰੋ ਮਿੱਤਰੋ। ਕਿੰਨੀਆਂ ਸੋਹਣੀਆਂ ਚੀਜ਼ਾਂ ਉਸ ਪੁਰਾਤਨ ਪੰਜਾਬ ਦੀਆਂ, ਉਹਨਾਂ ਬਜ਼ੁਰਗਾਂ ਦੀਆਂ ਗੱਲਾਂ ਤੁਹਾਡੇ ਨਾਲ ਮੈਂ ਕਰਵਾਉਣਾ ਵਾ। ਬਣੇ ਅਖਾਰ ਹੋ ਗਈ ਕਰਮਾਂ ਵਾਲਿਆ। ਕਿਸਾਨ ਹੁਣ ਜਿਹੜੀ ਕਣਕ ਬੀਜੀ ਸੀ ਉਹਦੇ ਉੱਤੇ ਸੁਹਾਗਾ ਮਾਰ ਰਿਹਾ ਤੇ ਉਹਦੇ ਨਾਲ ਜਿਹੜੀ ਹੈ ਤੈਨੂੰ ਅੱਲਾ ਦਾ ਸਾਥ, ਜਿਹਦੇ ਨਾਲ ਇਹਨਾਂ ਨੂੰ ਅੱਗੇ ਪਿੱਛੇ ਕਰਦੇ ਆ, ਉਹ ਨਾਲ ਨਾਲ ਉਹ ਬੋਲੀ ਬੋਲਦੇ ਆ। ਬਣੇ ਤਾਂ ਬਣੇ ਤੈਨੂੰ ਅੱਲਾ ਦਾ ਆਸਰਾ। ਤਾਂ ਦੇਖੋ ਕਿਵੇਂ ਕਿਸਾਨ ਦੀ ਬੋਲੀ ਜਿਹੜੀ ਆ ਉਹ ਪਸ਼ੂ ਸਮਝ ਜਾਂਦੇ ਆ। ਹਟ ਰੇ ਹਟ ਪੁੱਤ ਹਟ। ਉਹ ਜਿਵੇਂ ਕਹਿੰਦੇ ਨਾ, ਅੱਜ ਰੋ ਰਿਹਾ ਪੰਜਾਬ ਤਾਹਾਂ ਮਾਰ ਬੇਲੀਆ, ਮੁੱਕ ਗਈ ਤਰਿੰਜਣਾ ਚੋਂ ਚਰਖੇ ਦੀ ਘੂਕ, ਉਵੇਂ ਮੁੱਕੀ ਜਾਂਦਾ ਦਿਲਾਂ ਚੋਂ ਪਿਆਰ ਬੇਲੀਆ। ਸਾਈਡ ਤੇ ਹੋ ਜਾ, ਸਾਈਡ ਤੇ। ਪਸ਼ੂਆਂ ਦੇ ਨਾਲ ਜਿਹੜੀ ਵਾਹੀ ਆ ਹਟ ਹਟ ਉਰੇ ਪੁੱਤ ਕਿੰਨੀ ਔਖੀ ਹੁੰਦੀ ਸੀ। ਕਿਸ ਤਰੀਕੇ ਦੇ ਨਾਲ ਕਿਸਾਨ ਸਵੇਰੇ ਉੱਠ ਕੇ ਜਾ ਕੇ ਬਲਦਾਂ ਨਾਲ ਉਰੇ ਰੱਖ, ਤੈਨੂੰ ਖੈਰ ਹੋ ਗਈ ਸੋਨੇ ਲਾਲ ਨੂੰ। ਉਸ ਤੋਂ ਬਾਅਦ ਪਾਣੀ ਦੇ ਕੋਈ ਪ੍ਰਬੰਧ ਨਹੀਂ ਸੀ ਹੁੰਦੇ, ਜਾਂ ਬਰਸਾਤਾਂ ਤੇ ਆਸਰਾ ਹੁੰਦਾ ਸੀ ਤੇ ਜਾਂ ਖੂਹਾਂ ਦਾ ਆਸਰਾ ਕਿਸਾਨੀ ਨੂੰ ਹੁੰਦਾ ਸੀਗਾ। ਅੱਜ ਕੱਲ ਮੋਟਰਾਂ ਵੀ ਆ ਗਈਆਂ, ਟਰੈਕਟਰ ਵੀ ਆ ਗਏ, ਕਿਸਾਨੀ ਸੌਖੀ ਹੋ ਗਈ ਆ। ਇਹ ਪੁਰਾਣੀ ਕਿਸਾਨੀ ਦਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੁਰਾਣੇ ਕਿਸਾਨ ਜਿਹੜੇ ਆ ਉਹ ਕਿੰਨੀ ਮਿਹਨਤ ਕਰਦੇ ਹੁੰਦੇ ਸੀਗੇ ਤੇ ਕਿੰਨੀ ਮਿਹਨਤ ਕਰਨ ਤੋਂ ਬਾਅਦ ਰੋਟੀ ਉਹਨਾਂ ਦੇ ਬੱਚਿਆਂ ਨੂੰ ਨਸੀਬ ਹੁੰਦੀ ਸੀ। ਆ ਰੱਖ ਲਾ, ਤੈਨੂੰ ਅੱਲਾ ਦਾ ਆਸਰਾ। ਤਾਂ ਤੱਤਾ ਬਣੇ। ਸੋ ਇਹ ਆ ਉਹ ਪੁਰਾਣੀ ਖੇਤੀ ਕਰਨ ਦੇ ਤਰੀਕੇ ਜਿਹੜੇ ਤੁਹਾਨੂੰ ਅਸੀਂ ਦਿਖਾਏ ਆ। ਮੈਨੂੰ ਲੱਗਦਾ ਕਿ ਸਾਡਾ ਤੁਹਾਨੂੰ ਬਹੁਤ ਚੰਗਾ ਲੱਗਾ ਹੋਊਗਾ ਤੇ ਤੁਸੀਂ ਇਸ ਨੂੰ ਪੂਰਾ ਇੰਜੋਏ ਕੀਤਾ ਹੋਊਗਾ ਤੇ ਬੱਚਿਆਂ ਨੂੰ ਵੀ ਪਤਾ ਲੱਗਾ ਹੋਊਗਾ ਕਿ ਕਿਸਾਨ ਜਿਹੜੇ ਆ ਉਹ ਕਿਸ ਤਰੀਕੇ ਦੇ ਨਾਲ ਪੁਰਾਣੇ ਸਮਿਆਂ ਦੇ ਵਿੱਚ ਖੇਤੀ ਕਰਦੇ ਸੀ, ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ, ਤੇ ਕਿਵੇਂ ਉਹ ਕਣਕਾਂ ਬੀਜਦੇ ਸੀਗੇ। ਤੈਨੂੰ ਕਰਮਾਂ ਵਾਲਿਆ ਖੈਰ ਹੋ ਗਈ ਉਰੇ। ਕੱਲੀ ਕਣਕ ਹੀ ਨਹੀਂ, ਜਦੋਂ ਕਿਤੇ ਝੋਨੇ ਦੀ ਫਸਲ ਜਦੋਂ ਬੀਜੀ ਜਾਂਦੀ ਸੀ ਉਦੋਂ ਜਿਹੜਾ ਰਫੱਡ ਮਾਰੀਦਾ ਸੀ, ਕੱਦੂ ਕਰੀਦਾ ਸੀ, ਉਹ ਵੀ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਹੀ ਕਿਸਾਨ ਸੁਹਾਗਾ ਉਹਦੇ ਚ ਮਾਰਦੇ ਸੀ, ਹਲ ਮਾਰਦੇ ਸੀਗੇ। ਤੇ ਅੱਜ ਕਣਕ ਦੀ ਬਿਜਾਈ ਆ, ਸੋ ਤੁਸੀਂ ਦੇਖਿਆ ਕਰਮਾਂ ਵਾਲਿਆ ਤਾਂ ਉਹਨੇ ਆਪਣਾ ਸੁਹਾਗਾ ਜਿਹੜਾ ਉਹ ਫਾਈਨਲ ਕਰ ਲਿਆ। ਆ ਜਾ ਉਰੇ। ਕਿੰਨੇ ਸਬਰ ਦੇ ਨਾਲ ਦੇਖੋ ਤੁਸੀਂ ਪਸ਼ੂ ਜਿਹੜੇ ਆ ਉਹਨਾਂ ਨੂੰ ਪਤਾ ਹੈ ਕਿ ਸਾਰਾ ਕੰਮ ਮੁਕਾ ਕੇ ਹੀ ਸਾਨੂੰ ਜਿਹੜਾ ਹੈਗਾ ਵੇਲ ਮਿਲਣੀ ਆ, ਛੁੱਟੀ ਮਿਲਣੀ ਆ। ਤਾਂ ਇਹ ਕਿਸਾਨ ਜਿਹੜੇ ਆ ਇੱਕ ਵੱਖਰੀ ਕਿਸਮ ਦੀ ਖੁਰਾਕ ਵੀ ਇਹਨਾਂ ਨੂੰ ਦਿੰਦੇ ਆ। ਜਿਵੇਂ ਜਿਵੇਂ ਮੌਸਮ ਬਦਲਦਾ ਉਵੇਂ ਉਵੇਂ ਇਹਨਾਂ ਬਲਦਾਂ ਨੂੰ ਤੇਲ ਜਾਂ ਹੋਰ ਵੱਖਰੀਆਂ ਵੱਖਰੀਆਂ ਕੌੜੀਆਂ ਕਸੈਲੀਆਂ ਚੀਜ਼ਾਂ ਵੀ ਦਿੰਦੇ ਆ ਤਾਂ ਕਿ ਇਹਨਾਂ 'ਚ ਤਾਕਤ ਬਣੀ ਰਵੇ। ਹੁਣ ਕਰਦੇ ਕਿਸਾਨ ਨਾਲ ਗੱਲ ਤੇ ਆ ਜਾਓ, ਸੁਣੋ ਤੁਸੀਂ ਕਿਸਾਨ ਕੀ ਕਹਿੰਦਾ, ਕਿੰਨੀ ਇਹਨਾਂ ਤੋਂ ਆਮਦਨ ਤੇ ਕਿੰਨੀ ਪੈਲੀ ਵਾਹੁੰਦਾ। ਆ ਜਾਓ ਸੁਣੋ। 45। ਅੱਛਾ, ਤੇ ਇਹਦੇ ਸਾਈਡਾਂ ਤੇ ਕਿੱਲੀਆਂ ਹੀ ਠੋਕੀਆਂ ਉਹਨਾਂ ਨੂੰ ਅਰਲੀਆਂ। ਅਰਲੀ ਕਹਿੰਦੇ ਜੀ? ਹਾਂਜੀ। ਅੱਛਾ ਅੱਛਾ, ਚਲੋ ਲਾ ਬਸ ਖੋਲ ਲਓ ਤੁਸੀਂ। ਅੱਲਾ ਵਾਰਸ। ਤੇ ਸਾਰੇ ਦਿਨ ਚ ਕਿਸਾਨ ਜੇ ਹਲ ਵਾਵੇ ਤੇ ਕਿੰਨੀ ਪੈਲੀ ਵਾਹ ਲੈਂਦਾ? ਡਰਿਲ ਦਾ ਕਿ ਜਾਂ ਆਪਣਾ ਇਕੱਲਾ ਹਲ? ਹਲ ਕਿੱਲਾ ਬਾਲ ਲੈਂਦਾ ਬੰਦਾ। 1 ਕਿੱਲਾ ਵਗ ਜਾਂਦਾ? ਹਾਂਜੀ, ਕਿੱਲਾ ਬਾਹ ਕੇ ਸੁਹਾਗ ਲੈਂਦਾ। ਤੇ ਪਸ਼ੂ ਥੱਕਦੇ ਨਹੀਂ ਜੀ? ਥੱਕਦੇ, ਇਹਨਾਂ ਨੂੰ ਗੁਜਾਬ ਵੀ ਪੂਰੀ ਦੇਣੀ ਪੈਂਦੀ ਹੈ ਨਾ। ਅੱਛਾ ਜੀ। ਹਾਂਜੀ। ਤੇ ਖੁਰਾਕ ਦੂਜੇ ਪਸ਼ੂਆਂ ਨੂੰ ਵੱਖਰੀ ਦਿੰਦੇ ਹੋ? ਹਾਂਜੀ, ਇਹਨਾਂ ਨੂੰ ਇਹ ਆਪਣਾ ਘੇ ਦੇਈਦਾ, ਵਿੱਚ ਹਾਲੋਂ ਪਾ ਕੇ ਤੇ ਕਾੜ ਕੇ ਗੁੜ ਪਾ ਕੇ ਦੇਈਦਾ। ਅੱਛਾ। ਹਾਂਜੀ। ਇਹ ਦੂਜੇ ਪਸ਼ੂਆਂ ਨੂੰ ਵੱਖਰਾ ਦਿੰਦੇ ਹੋ ਰਸਮ? ਹਾਂ, ਜੋ ਉਹਨਾਂ ਨੂੰ ਦੂਸਰਾ ਉਹਦੀ ਮੰਮਣੀ ਹੁੰਦੀ ਆ ਜਾਂ ਆਪਣਾ ਖਾਲ ਬੰਡਾ ਜੇ ਉਹ। ਤੇ ਤੁਸੀਂ ਇਹਨਾਂ ਨਾਲ ਕਿੰਨੀ ਥਾਂ ਵਾਹੁੰਦੇ ਹੋ ਹਰ ਸਾਲ? ਹਰ ਸਾਲ ਤਾਂ ਮਾਸ਼ਾਅੱਲਾ ਇਹਨਾਂ ਦਾ ਅਸੀਂ ਤਾਂ ਕਿੱਲਿਆਂ ਦੇ ਕਿੱਲੇ ਘੇਰ ਲਈ ਦੇ ਕਣਕ ਦੇ। ਅੱਛਾ ਜੀ। ਅੱਜ ਵੀ 6-7 ਕਨਾਲ ਥਾਂ ਘੇਰਿਆ, ਉਹਦਾ ਕਿੱਲਾ ਵੀ ਘੇਰ ਲਈਦਾ, 2 ਕਿੱਲੇ ਵੀ ਕੱਢ ਲਈਦੇ ਇੱਕ ਜਗ੍ਹਾ ਹੋਵੇ ਤਾਂ। ਅੱਛਾ, ਕਿਰਾਏ ਤੇ ਕਰਦੇ ਹੋ ਕਿ ਆਪਦੀ ਵਾਹੁੰਦੇ ਹੋ? ਆਪਣੀ ਵੀ ਵਾਹੁੰਦੇ ਆ ਤੇ ਕਿਰਾਏ ਤੇ ਵੀ ਕਰਦੇ ਆ। ਕਿਰਾਇਆ ਕੀ ਰੇਟ ਲੈਂਦੇ ਹੋ ਕਿੱਲਾ ਜੇ ਵਾਹੁੰਦੇ ਹੋ ਤਾਂ ਬੀਜਦੇ ਹੋ ਤਾਂ? ਕਿੱਲੇ ਦੀ 1000 ਰੁਪਇਆ, ਆਪਣਾ ਵਿਗੇ ਦੀ 1000 ਰੁਪਇਆ ਚੱਲਦੀ ਹੈ ਟਰੈਕਟਰ ਵਾਲੀ ਵਾਹੀ ਆ। ਵਾਹੀ? ਹਾਂਜੀ। ਤੇ ਬਿਜਾਈ? ਬਿਜਾਈ ਜਿਹੜੀ ਇਹਦੀ ਹੈਗੀ ਆ ਆਪਣਾ 3000 ਰੁਪਇਆ। 3000 ਕਿੱਲੇ ਦਾ। ਅੱਛਾ ਅੱਛਾ, ਬਮਾਏ ਸੁਹਾਗਾ ਵਿੱਚ ਹੀ। ਅੱਛਾ, ਨਾਲ ਕਿਰਾਇਆ ਵੀ ਕਰ ਲੈਂਦੇ ਹੋ? ਨਾਲ ਕਿਰਾਏ ਦਾ ਆ ਵੀ ਕਿਰਾਏ ਦਾ ਕੀਤਾ। ਅੱਛਾ, ਇਹ ਵੀ ਕਿਰਾਏ ਦਾ ਸੀ? ਇਹ ਵੀ ਕਿਰਾਏ ਦਾ।
ਠੀਕ ਹੈ ਜੀ, ਥੈਂਕ ਯੂ। ਤੇ ਆਪਣੀ ਜਾਤੀ ਜ਼ਮੀਨ ਕੋਈ ਨਹੀਂ ਹੈਗੀ, ਅੱਛਾ, ਮਿਹਨਤ ਆਪਣੀ ਕਰਦੇ ਪਏ, ਮਿਹਨਤ ਕਰਦੇ ਹੋ ਤੁਸੀਂ। ਮਿਹਨਤ ਕਰਦੇ ਪਏ। ਚਲੋ ਵਧੀਆ। ਟਰੈਕਟਰ ਆ ਗਏ ਤੇ ਟਰੈਕਟਰਾਂ ਨਾਲ ਤੁਹਾਨੂੰ ਫਰਕ ਨਹੀਂ ਪਿਆ? ਫਿਰ ਟਰੈਕਟਰ ਆਪਦਾ ਕੰਮ ਕਰਨ ਲੱਗ ਗਏ ਤੇ ਇਹਨਾਂ ਨੂੰ ਕੰਮ ਘੱਟ ਨਹੀਂ ਗਿਆ ਇਹਨਾਂ ਦਾ? ਇਹਨਾਂ ਦਾ ਕੰਮ ਬਹੁਤ ਆ ਜੇ ਕਰਨਾ ਹੋਵੇ ਤਾਂ, ਅੱਛਾ। ਮੁੱਕਦਾ ਹੀ ਨਹੀਂ। ਲੋਕੀ ਇੱਥੇ ਜਰਾ ਪੈਸੇ ਤੋਂ ਥੋੜੇ ਜਿਹੇ ਨਾ ਫਿਰ ਗੇੜੇ ਉਨੇ ਲਵਾਉਂਦੇ ਜਿੰਨੇ ਮਾਂ ਜਿਹੜੇ ਡਰੇਲ ਦੇ ਹੁੰਦੇ ਆ, ਅੱਛਾ ਜੀ। ਉਹ ਇਸ ਕਰਕੇ ਥੋੜਾ ਜਿਹਾ ਕੰਮ ਘਟਾਇਆ ਹੈ। ਜਿਹੜਾ ਪੈਸੇ ਦੇਵੇ ਨਗਦ ਉਹਦਾ ਕਰ ਦੀਦਾ। अब कुछ नहीं चलना बंदा। ਕਦੀ ਕਿਸਾਨ ਨੂੰ ਤੁਸੀਂ ਆਪਦੇ ਜਾਨਵਰਾਂ ਦੇ ਨਾਲ ਗੱਲਾਂ ਕਰਦੇ ਸੁਣਿਆ? ਜੇ ਨਹੀਂ ਸੁਣਿਆ ਤਾਂ ਅੱਜ ਸੁਣ ਲਓ। ਦੇਖੋ ਕਿਸਾਨ ਕਿਵੇਂ ਆਪਣੇ ਬਲਦਾਂ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦਾ, ਤੱਤਾ ਤੱਤਾ, ਪੈਰ ਪੈਰ, हट ਉੱਪਰ ਉੱਪਰ, ਹੇਠਾਂ ਹੇਠਾਂ, ਇਹ ਕਿਵੇਂ ਗੱਲਾਂ ਕਰਦਾ ਤੇ ਕਿਵੇਂ ਸਮਝਦੇ ਨੇ। ਦੇਖੋ ਸਾਰੀ ਸਟੋਰੀ। ਲੈਲਪੁਰ ਦਾ ਨਾਂ ਜੱਗੇ ਜੱਟ ਨਾਲ ਜੁੜਿਆ, ਜੱਗੇ ਮਾਰਿਆ ਲੈਲਪੁਰ ਡਾਕਾ। ਅੱਜ ਤੁਹਾਨੂੰ ਫਿਰ ਲੈਲਪੁਰ ਲੈ ਕੇ ਆਏ ਆ। ਲਹਿੰਦੇ ਪੰਜਾਬ ਦੇ ਲੈਲਪੁਰ ਦਾ ਇਹ ਪਿੰਡ ਆ ਚੀਚਾ 254। ਚੀਚਾ ਪਿੰਡ ਫੈਸਲਾਬਾਦੋਂ ਤੁਰੀਏ ਤਾਂ ਉਕਾੜੇ ਤੇ ਸਮੁੰਦਰੀ ਨੂੰ ਜਿਹੜੀ ਸੜਕ ਜਾਂਦੀ ਆ ਉਹਦੇ ਬਿਲਕੁਲ ਉੱਪਰ ਆ। ਤਾਂ ਇਸ ਪਿੰਡ ਦੇ ਵਿੱਚ ਆਪਾਂ ਇਸ ਕਿਸਾਨ ਦੇ ਨਾਲ ਕਰਾਂਗੇ ਗੱਲਾਂ ਬਾਤਾਂ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਕਿਵੇਂ ਹੁੰਦੀ ਸੀ ਪੁਰਾਣੀ ਖੇਤੀ, ਨਾਲੇ ਕਣਕ ਬੀਜਾਂਗੇ ਤੇ ਫਿਰ ਮਾਰਾਂਗੇ ਸੁਹਾਗਾ। ਆਜੋ ਮੇਰੇ ਨਾਲ। ਸੁਣ ਕੁੱਕੜ ਦੀ ਬਾਂਗ ਨੂੰ ਜਾਗ ਪਏ ਕਿਰਸਾਨ, ਹੱਥੀਂ ਦੰਦਲ ਦਾਤੀਆਂ ਖੇਤਾਂ ਦੇ ਵੱਲ ਜਾਣ। ਚਿੜੀ ਚੂਕਦੀ ਟਹਿਣੀਏ ਨੈਣਾ ਵਿੱਚ ਖੁਮਾਰ, ਸਾਂ ਸਾਂ ਕਰਦੀ ਸਿਰਾਂ ਤੋਂ ਉੱਡ ਜਾਂਦੀ ਕੋਈ ਡਾਰ। ਅੱਜ ਦੇ ਤਕਨੀਕੀ ਯੁੱਗ ਦੇ ਵਿੱਚ ਕਿਸਾਨ ਟਰੈਕਟਰ ਲੈ ਕੇ ਸੈਂਕੜੇ ਏਕੜ ਪੈਲੀ ਵਾਹ ਕੇ ਸ਼ਾਮ ਨੂੰ ਘਰੇ ਆ ਜਾਂਦਾ ਹੈ। ਪਰ ਉਦੋਂ ਇੱਕ ਹੀ ਹਲ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਸਾਂ ਅੱਧਾ ਕਿੱਲਾ ਜ਼ਮੀਨ ਵਾਹੀ ਜਾਂਦੀ ਸੀ। ਆਜੋ ਦੇਖੋ ਤੁਸੀਂ ਕਿੰਨੇ ਪਿਆਰ ਦੇ ਨਾਲ ਕਿਸਾਨ ਬਲਦਾਂ ਨਾਲ ਗੱਲਾਂ ਕਰਦਾ। ਕਣਕ ਬੀਜਣ ਲਈ ਜ਼ਮੀਨ ਪਹਿਲਾਂ ਤਿਆਰ ਕੀਤੀ ਹੋਈ ਆ, ਤਾਂ ਡਰਿੱਲ ਦੇ ਨਾਲ 4 ਪੋਰੀਆਂ ਨੇ, 4 ਓਰਾਂ ਨੇ ਡਰਿੱਲ ਦੀਆਂ, ਉਹਦੇ ਨਾਲ ਕਣਕ ਬੀਜਦਾ ਪਿਆ ਵਾ। ਦੇਖੋ ਸਾਡੇ ਇਹ ਚੀਜ਼ਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ ਕਿਤੇ ਵੀ ਸਾਨੂੰ ਇਹ ਦੇਖਣ ਲਈ ਨਹੀਂ ਮਿਲਦਾ ਕਿ ਬਲਦਾਂ ਨਾਲ ਖੇਤੀ ਅੱਜ ਵੀ ਹੁੰਦੀ ਹੋਵੇ। ਤਾਂ ਡਰਿੱਲ ਤੋਂ ਬਾਅਦ ਕਣਕ ਕੇਰਨ ਤੋਂ ਬਾਅਦ ਸੁਹਾਗਾ ਫੇਰਿਆ ਜਾਊਗਾ। ਬਲਦਾਂ ਦੀ ਵਾਹੀ ਜਿਹੜੀ ਆ ਉਹ ਕਿੰਨੀ ਔਖੀ ਹੁੰਦੀ ਆ। ਜਿੱਥੇ ਪਸ਼ੂ ਔਖੇ ਹੁੰਦੇ ਉੱਥੇ ਨਾਲ ਕਿਸਾਨ ਨੂੰ ਵੀ ਜਿਹੜਾ ਹੈਗਾ ਪੂਰੀ ਮੁਸ਼ੱਕਤ ਕਰਨੀ ਪੈਂਦੀ ਆ। ਇਹ ਡਰਿੱਲ ਦੇ ਨਾਲ ਕਣਕ ਦੀ ਬਿਜਾਈ ਹੋ ਰਹੀ ਆ ਤੇ ਇਹ ਪਹਿਲਾਂ ਇਸੇ ਤਰੀਕੇ ਦੇ ਨਾਲ ਬਲਦਾਂ ਦੇ ਨਾਲ ਝੋਟਿਆਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ। ਤੇ ਜਿਹੜੇ ਕਿਸਾਨ ਆ ਉਹ ਸਵੇਰੇ ਤੜਕੇ ਉੱਠ ਕੇ ਕੁੱਕੜ ਦੀ ਬਾਂਗ ਦੇ ਨਾਲ ਕਿਸਾਨ ਉੱਠਦਾ ਸੀਗਾ ਤੇ ਆਪਣੇ ਖੇਤਾਂ 'ਚ ਜਾ ਕੇ ਵਾਹੀ ਕਰਦਾ ਸੀਗਾ। ਸੋ ਇਹ ਵੇਖੋ ਤੁਸੀਂ ਅੱਜ ਵੀ ਬੜੇ ਸਮਿਆਂ ਬਾਅਦ ਅੱਜ ਡਰਿੱਲ ਵੇਖਣ ਨੂੰ ਮਿਲੀ ਹੈ ਕਿ ਡਰਿੱਲ ਦੇ ਨਾਲ ਉਹ ਵੀ ਪਸ਼ੂਆਂ ਦੇ ਨਾਲ ਜਿਹੜੀ ਹੈਗੀ ਆ ਖੇਤੀ ਉਹ ਕਿਸਾਨ ਕਰ ਰਹੇ ਆ। ਕਿਸਾਨ ਆਪਣੇ ਪਸ਼ੂਆਂ ਦੇ ਨਾਲ ਜਿਹੜੀਆਂ ਗੱਲਾਂ ਕਰ ਰਿਹਾ, ਜਿਹੜਾ ਉਹਨਾਂ ਨੂੰ ਇਸ਼ਾਰੇ ਕਰ ਰਿਹਾ, ਇਹ ਰਮਜ਼ਾਂ ਜਿਹੜੀਆਂ ਕਿਸਾਨ ਦੀਆਂ ਸਿਰਫ ਉਹਦੇ ਪਸ਼ੂ ਸਮਝ ਸਕਦੇ ਆ। ਜਿਵੇਂ ਤੱਤਾ ਤੱਤਾ, ਪੈਰ ਪੈਰ, ਹੇਠਾਂ ਹੇਠਾਂ ਕਹੀ ਜਾਂਦਾ, ਕਦੀ ਕਹਿੰਦਾ ਉੱਪਰ ਚੱਲ, ਵੱਟ ਵਾਲੇ ਪਾਸੇ ਨਹੀਂ ਜਾਣਾ, ਵੱਟ ਤੋਂ ਥੱਲੇ ਕਿਵੇਂ ਰਹਿਣਾ, ਸਿੱਧਾ ਤੁਰਨਾ। ਠੀਕ ਹੈ ਜੀ। ਉੱਪਰਲੇ ਦੇ ਇਸ਼ਾਰੇ ਵੱਖਰੇ ਆ, ਹੇਠਲੇ ਬਲਦ ਯਾਨੀ ਖੱਬੇ ਪਾਸੇ ਵਾਲੇ ਦੇ ਵੱਖਰੇ ਆ, ਸੱਜੇ ਪਾਸੇ ਵਾਲੇ ਦੇ ਇਸ਼ਾਰੇ ਵੱਖਰੇ ਆ। ਜਦੋਂ ਉਹਨੂੰ ਇਸ਼ਾਰਾ ਕਰਦਾ ਤਾਂ ਉਹ ਬਲਦ ਆਪਦੇ ਵਾਲੇ ਪਾਸੇ ਖਿੱਚਦਾ, ਜਦੋਂ ਹੇਠਲੇ ਨੂੰ ਇਸ਼ਾਰਾ ਕਰਦਾ ਤਾਂ ਹੇਠਲਾ ਬਲਦ ਆਪਦੇ ਵਾਲੇ ਪਾਸੇ ਖਿੱਚਦਾ ਤੇ ਪਰਲਾ ਘੁੰਮ ਕੇ ਗੇੜਾ ਲੈ ਆਉਂਦਾ। ਪਰਲੇ ਬਲਦ ਨੂੰ ਉੱਪਰ ਵਾਲਾ, ਉੱਤੇ ਵਾਲਾ ਬਲਦ ਕਹਿੰਦੇ। ਜਿਹੜਾ ਤਗੜਾ ਬਲਦ ਹੁੰਦਾ ਜਾਂ ਸਿਆਣਾ ਬਲਦ ਹੁੰਦਾ ਉਹਨੂੰ ਉੱਤੇ ਵਾਲੇ ਪਾਸੇ ਲਾਉਂਦੇ ਆ, ਕਿਉਂਕਿ ਗੇੜਾ ਖੱਬੇ ਪਾਸੇ ਨੂੰ ਮੁੜਨਾ ਹੁੰਦਾ। ਇਸ ਕਰਕੇ ਸੱਜੇ ਪਾਸੇ ਜਿਹੜਾ ਬਲਦ ਲੱਗਦਾ ਉਹ ਤਗੜਾ ਬਲਦ ਜਿਹੜਾ ਹੁੰਦਾ ਜ਼ੋਰ 'ਚ ਉਹਨੂੰ ਲਾਉਂਦੇ ਆ। ਉਹਦਾ ਜ਼ੋਰ ਜ਼ਿਆਦਾ ਲੱਗਦਾ, ਜਦੋਂ ਉੱਤੋਂ ਦੀ ਘੁੰਮ ਕੇ ਆਉਂਦਾ ਉਹਨੂੰ ਘੇਰਾ ਵੀ ਜ਼ਿਆਦਾ ਪੈਂਦਾ, ਕਿਉਂਕਿ ਹੇਠਲੇ ਨੇ ਨਾਲ ਹੀ ਮੁੜ ਪੈਣਾ, ਉੱਪਰਲੇ ਨੇ ਉੱਪਰ ਦੀ ਘੁੰਮ ਕੇ ਉਹਨੂੰ ਘੇਰਾ ਵੀ ਜ਼ਿਆਦਾ ਪੈਣਾ। ਸੋ ਇਹ ਕਈ ਤਰ੍ਹਾਂ ਦੀਆਂ ਜਿਹੜੀਆਂ ਹੈਗੇ ਸੀ ਕੰਮਕਾਰ, ਜਾਂ ਕਈ ਤਰ੍ਹਾਂ ਦੇ ਇਹਨਾਂ ਨੂੰ ਪਸ਼ੂਆਂ ਨੂੰ ਬੁਲਾਉਣ ਦੇ, ਪਸ਼ੂਆਂ ਨੂੰ ਸਮਝਾਉਣ ਦੇ ਕਈ ਸ਼ਬਦ ਸੀ ਉਹਨਾਂ ਸਮੇਂ, ਜੋ ਸਾਰੇ ਹੁਣ ਗਵਾ ਚੁੱਕਿਆ। ਇਹ ਵੀਡੀਓ ਜਿਹੜੀ ਆ ਇਹ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਅਤੇ ਉਹਦੇ ਨਾਲ ਨਾਲ ਬਜ਼ੁਰਗਾਂ ਨੂੰ ਵੀ ਦਿਖਾਇਓ। ਆਪਦਾ ਪੁਰਾਣਾ ਪੰਜਾਬ ਦੇਖ ਕੇ ਉਹ ਖੁਸ਼ ਹੋਣਗੇ ਤੇ ਅੱਗੇ ਵੀ ਨਾਲ ਤੁਸੀਂ ਦੇਖੀ ਜਾਓ। ਅਖੀਰ ਤੇ ਆਪਾਂ ਇਸ ਵੀਰ ਨਾਲ ਗੱਲ ਵੀ ਕਰਾਂਗੇ ਕਿ ਇਹ ਦਿਹਾੜੀ 'ਚ ਕਿੰਨੀ ਪੈਲੀ ਵਾਹ ਲੈਂਦਾ, ਤਾਂ ਕੀ ਇਹ ਕਿਰਾਇਆ ਵੀ ਕਰਦਾ, ਜੇ ਕਿਰਾਇਆ ਕਰਦਾ ਹੈ ਤੇ ਉਹ ਕਿੰਨਾ ਆ,
ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਬਸ ਤੁਸੀਂ ਮੇਰੇ ਨਾਲ ਜੁੜੇ ਰਹੋ ਅਖੀਰ ਤੱਕ। ਆਜੋ। ਆ ਜਿਵੇਂ ਹੁਣ ਦੇ ਤਕਨੀਕੀ ਯੁੱਗ ਦੇ ਵਿੱਚ ਡਰਿਲ ਨੂੰ ਉੱਚਾ ਨੀਵਾਂ ਕੀਤਾ ਜਾਂਦਾ ਹੈ, ਉਵੇਂ ਇਹ ਜਿਹੜੀਆਂ ਡਰਿੱਲਾਂ ਹੈ ਇਹਨਾਂ ਨੂੰ ਵੀ ਉੱਚਾ ਨੀਵਾਂ ਕਰਨ ਦੀ ਤਕਨੀਕ ਸੀ। ਕਿੰਨਾ ਕੁ ਫਾਲਾ ਤੁਸੀਂ ਥੱਲੇ, ਕਿੰਨੀ ਡੂੰਘੀ ਕਣਕ ਕੇਰਨੀ ਆ, ਕਿੰਨੀ ਉੱਚੀ ਰੱਖਣੀ ਆ, ਜ਼ਮੀਨ ਜ਼ਿਆਦਾ ਗਿੱਲੀ ਹੈ ਤਾਂ ਉੱਚੀ ਰੱਖਣੀ ਆ, ਜੇ ਜਵੱਤਰ ਘੱਟ ਆ ਤਾਂ ਡੂੰਘਾ ਫਾਲਾ ਜਾਣਾ ਚਾਹੀਦਾ। ਇਹਦੀ ਸੈਟਿੰਗ ਜਿਹੜੀ ਆ ਉਹ ਵੀ ਦਿੱਤੀ ਹੋਈ ਸੀ। ਲਓ ਜੀ, ਕਿਸਾਨ ਨੇ ਡਰਿੱਲ ਲਈ ਜੇ ਖੋਲ ਤੇ ਡਰਿੱਲ ਬੰਦ ਕਰਕੇ ਹੁਣ ਇਹਨੇ ਰੇੜੇ ਤੇ ਲੱਦ ਲੈਣੀ ਆ। ਤੇ ਉਧਰੋਂ ਜਿਹੜਾ ਹੈਗਾ ਮਸਜਿਦ ਦੇ ਵਿੱਚੋਂ ਨਮਾਜ਼ ਪੜ੍ਹਨ ਦੀ ਆਵਾਜ਼ ਵੀ ਤੁਹਾਨੂੰ ਮੱਠੀ ਮੱਠੀ ਸੁਣਾਈ ਦਿੰਦੀ ਹੋਵੇਗੀ। ਕਿੰਨਾ ਸੋਹਣਾ ਦ੍ਰਿਸ਼ ਆ ਪੰਜਾਬ ਦਾ। ਕਿਤੇ ਗੁਰਦੁਆਰਿਆਂ ਚੋਂ ਸਾਡੇ ਪਾਠੀ ਸਾਹਿਬਾਨ ਬੋਲਦੇ ਨੇ, ਕਿਤੇ ਮੰਦਰਾਂ ਦੀ ਆਵਾਜ਼ ਆਉਂਦੀ ਆ, ਕਿਤੇ ਮਸਜਿਦਾਂ ਦੇ ਵਿੱਚੋਂ ਮੌਲਵੀ ਸਾਹਿਬ ਜਿਹੜਾ ਉਹ ਬੋਲ ਰਹੇ ਹੁੰਦੇ ਨੇ। ਤਾਂ ਇਹਨੇ ਹੁਣ ਰੇੜੇ ਤੇ ਲੱਦ ਲੈਣਾ ਤੇ ਫਿਰ ਪਾ ਲੈਣਾ ਸੁਹਾਗਾ। ਡਰਿੱਲ ਦੇ ਅਗਲੇ ਬੰਨੇ ਜਿਹੜੀ ਆ ਲੱਕੜ ਇਹਨੇ ਫੜੀ ਹੋਈ ਆ, ਇਹਨੂੰ ਬੇਲ ਕਹਿੰਦੇ ਆ। ਤੇ ਇਵੇਂ ਹਲ ਦਾ ਫਾਲਾ ਹੁੰਦਾ ਪਿੱਛੇ, ਤੇ ਉਹਦੀ ਬੇਲ ਜਿਹੜੀ ਆ ਉਹ ਅੱਗੇ ਪੰਜਾਲੀ ਦੇ ਵਿੱਚ ਫਸਾ ਕੇ ਤੇ ਉਹਨੂੰ ਬੰਨ੍ਹ ਦਿੱਤਾ ਜਾਂਦਾ ਰੱਸਿਆਂ ਦੇ ਨਾਲ। ਲਓ ਜੀ, ਇਹ ਸੁਹਾਗਾ ਹੈ, ਛੋਟਾ ਸੁਹਾਗਾ ਜਿਹੜਾ ਹੈਗਾ ਉਹ ਬਲਦਾਂ ਦੇ ਪਿੱਛੇ ਪਾ ਕੇ ਕਿਸਾਨ ਜਿਹੜੇ ਆ ਉਹ ਸੁਹਾਗਾ ਫੇਰਦੇ ਹੁੰਦੇ ਸੀ। ਇਹ ਪੰਜਾਲੀ ਬਲਦਾਂ ਨੂੰ ਪਾਈ ਹੋਈ ਆ, ਮੈਂ ਅਗਲੇ ਸਿਰੇ ਤੋਂ ਵੀ ਦਿਖਾਵਾਂਗਾ। ਤੇ ਇਹ ਹੁਣ ਰੱਸੇ ਪਾ ਕੇ ਦੋ ਕੰਨੀਆਂ ਤੇ ਸੁਹਾਗੇ ਤੇ ਆਹ ਦੇਖੋ ਇੰਜ ਰੱਸੇ ਪਾ ਕੇ ਇਹਨੂੰ ਬੰਨ੍ਹ ਦਿੱਤਾ ਜਾਂਦਾ ਸੀਗਾ। ਇਹ ਵਲ ਜਾਨੀ ਬਰਾਬਰ ਕਰਨ ਵਾਸਤੇ ਇਹ ਵਲ ਦਿੰਦੇ ਸੀ ਵੀ ਦੋਵੇਂ ਰੱਸੇ ਜਿਹੜੇ ਉਹ ਪ੍ਰੋਪਰ ਬਰਾਬਰ ਹੋ ਜਾਣ, ਤਾਂ ਕਿ ਵੱਧ ਘਾਟ ਜਿਹੜੀ ਹੈ ਨਾ ਉਹ ਨਾ ਹੋਵੇ। ਤਾਂ ਇਹ ਰੱਸੇ ਬਰਾਬਰ ਕਰਕੇ ਤੇ ਇਹ ਹੁਣ ਫੇਰ ਦੇਗਾ ਸੁਹਾਗਾ ਜਿਹੜੇ ਥਾਂ ਦੇ ਵਿੱਚ ਇਹਨੇ ਕਣਕ ਕੇਰੀ ਸੀ। ਤੇ ਆਜੋ ਤੁਸੀਂ ਅੱਗੇ ਦੇਖੋ। ਅੱਗੇ ਇਸ ਕਿਸਾਨ ਨਾਲ ਗੱਲ ਵੀ ਕਰਾਵਾਂਗੇ ਤੇ ਪੁੱਛਾਂਗੇ ਇਹਨੂੰ ਕਿ ਇੱਕ ਦਿਨ ਵਿੱਚ ਇਹਦੇ ਬਲਦ ਕਿੰਨੀ ਥਾਂ ਵਾਹ ਦਿੰਦੇ ਨੇ ਤੇ ਬਲਦਾਂ ਨੂੰ ਖਵਾਉਂਦਾ ਕੀ ਆ। ਉਹ ਸਾਰੀਆਂ ਗੱਲਾਂ ਅਖੀਰ ਤੇ ਹੋਣਗੀਆਂ। ਨਾਲ ਜੁੜੇ ਰਿਹਾ ਕਰੋ ਤੇ ਸ਼ੇਅਰ ਕਰਦੇ ਰਿਹਾ ਕਰੋ ਮਿੱਤਰੋ। ਕਿੰਨੀਆਂ ਸੋਹਣੀਆਂ ਚੀਜ਼ਾਂ ਉਸ ਪੁਰਾਤਨ ਪੰਜਾਬ ਦੀਆਂ, ਉਹਨਾਂ ਬਜ਼ੁਰਗਾਂ ਦੀਆਂ ਗੱਲਾਂ ਤੁਹਾਡੇ ਨਾਲ ਮੈਂ ਕਰਵਾਉਣਾ ਵਾ। ਅਖਾਰ ਹੋ ਗਈ ਕਰਮਾਂ ਵਾਲਿਆ। ਕਿਸਾਨ ਹੁਣ ਜਿਹੜੀ ਕਣਕ ਬੀਜੀ ਸੀ ਉਹਦੇ ਉੱਤੇ ਸੁਹਾਗਾ ਮਾਰ ਰਿਹਾ ਤੇ ਉਹਦੇ ਨਾਲ ਜਿਹੜੀ ਆ ਬਲਦਾਂ ਦੀ ਤੈਨੂੰ ਅੱਲਾ ਦਾ ਬੋਲੀ ਆ ਜਿਹਦੇ ਨਾਲ ਇਹਨਾਂ ਨੂੰ ਅੱਗੇ ਪਿੱਛੇ ਕਰਦੇ ਆ, ਉਹ ਨਾਲ ਉਹ ਬੋਲੀ ਬੋਲਦੇ ਆ। ਤਖਤ ਬਣੇ ਤਹਾਂ ਬੰਨੇ ਤੈਨੂੰ ਅੱਲਾ ਦਾ ਆਸਰਾ ਤਹਾਂ। ਦੇਖੋ ਕਿਵੇਂ ਕਿਸਾਨ ਦੀ ਬੋਲੀ ਜਿਹੜੀ ਆ ਉਹ ਪਸ਼ੂ ਸਮਝ ਜਾਂਦੇ ਆ। ਹਟ ਰੇ ਹਟ ਪੁੱਤ ਹਟ। ਜਿਵੇਂ ਕਹਿੰਦੇ ਨਾ, ਅੱਜ ਰੋ ਰਿਹਾ ਪੰਜਾਬ ਧਾਹਾਂ ਮਾਰ ਬੇਲੀਆ, ਮੁੱਕ ਗਈ ਤਰਿੰਜਣਾ ਚੋਂ ਚਰਖੇ ਦੀ ਘੂਕ, ਉਵੇਂ ਮੁੱਕੀ ਜਾਂਦਾ ਦਿਲਾਂ ਚੋਂ ਪਿਆਰ ਬੇਲੀਆ। ਸਾਈਡ ਤੇ ਹੋ ਜਾ, ਸਾਈਡ ਤੇ। ਪਸ਼ੂਆਂ ਦੇ ਨਾਲ ਜਿਹੜੀ ਵਾਹੀ ਆ ਹਟ ਹਟ ਉਰੇ ਪੁੱਤ ਕਿੰਨੀ ਔਖੀ ਹੁੰਦੀ ਸੀ। ਕਿਸ ਤਰੀਕੇ ਦੇ ਨਾਲ ਕਿਸਾਨ ਸਵੇਰੇ ਉੱਠ ਕੇ ਜਾ ਕੇ ਬਲਦਾਂ ਨਾਲ ਉਰੇ ਰੱਖ, ਤੈਨੂੰ ਖੈਰ ਹੋ ਗਈ ਸੋਹਣੇ ਲਾਲ ਨੂੰ। ਉਸ ਤੋਂ ਬਾਅਦ ਪਾਣੀ ਦੇ ਕੋਈ ਪ੍ਰਬੰਧ ਨਹੀਂ ਸੀ ਹੁੰਦੇ, ਜਾਂ ਬਰਸਾਤਾਂ ਤੇ ਆਸਰਾ ਹੁੰਦਾ ਸੀ ਤੇ ਜਾਂ ਖੂਹਾਂ ਦਾ ਆਸਰਾ ਕਿਸਾਨੀ ਨੂੰ ਹੁੰਦਾ ਸੀਗਾ। ਅੱਜ ਕੱਲ ਮੋਟਰਾਂ ਵੀ ਆ ਗਈਆਂ, ਟਰੈਕਟਰ ਵੀ ਆ ਗਏ, ਕਿਸਾਨੀ ਸੌਖੀ ਹੋ ਗਈ ਆ। ਇਹ ਪੁਰਾਣੀ ਕਿਸਾਨੀ ਦਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੁਰਾਣੇ ਕਿਸਾਨ ਜਿਹੜੇ ਆ ਉਹ ਕਿੰਨੀ ਮਿਹਨਤ ਕਰਦੇ ਹੁੰਦੇ ਸੀਗੇ ਤੇ ਕਿੰਨੀ ਮਿਹਨਤ ਕਰਨ ਤੋਂ ਬਾਅਦ ਰੋਟੀ ਉਹਨਾਂ ਦੇ ਬੱਚਿਆਂ ਨੂੰ ਨਸੀਬ ਹੁੰਦੀ ਸੀ। ਆ ਰੱਖ ਲਾ, ਤੈਨੂੰ ਅੱਲਾ ਦਾ ਆਸਰਾ ਤਹਾਂ। ਤੱਤਾ ਬਣੇ। ਸੋ ਇਹ ਆ ਉਹ ਪੁਰਾਣੀ ਖੇਤੀ ਕਰਨ ਦੇ ਤਰੀਕੇ ਜਿਹੜੇ ਤੁਹਾਨੂੰ ਅਸੀਂ ਦਿਖਾਏ ਆ। ਮੈਨੂੰ ਲੱਗਦਾ ਕਿ ਸਾਡਾ ਇਹ ਤੁਹਾਨੂੰ ਬਹੁਤ ਚੰਗਾ ਲੱਗਾ ਹੋਊਗਾ ਤੇ ਤੁਸੀਂ ਇਸ ਨੂੰ ਪੂਰਾ ਇੰਜੋਏ ਕੀਤਾ ਹੋਊਗਾ ਤੇ ਬੱਚਿਆਂ ਨੂੰ ਵੀ ਪਤਾ ਲੱਗਾ ਹੋਊਗਾ ਕਿ ਕਿਸਾਨ ਜਿਹੜੇ ਆ ਉਹ ਕਿਸ ਤਰੀਕੇ ਦੇ ਨਾਲ ਪੁਰਾਣੇ ਸਮਿਆਂ ਦੇ ਵਿੱਚ ਖੇਤੀ ਕਰਦੇ ਸੀ, ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ, ਤੇ ਕਿਵੇਂ ਉਹ ਕਣਕਾਂ ਬੀਜਦੇ ਸੀਗੇ। ਤੈਨੂੰ ਕਰਮਾਂ ਵਾਲਿਆ ਖੈਰ ਹੋ ਗਈ ਉਰੇ। ਕੱਲੀ ਕਣਕ ਹੀ ਨਹੀਂ, ਜਦੋਂ ਕਿਤੇ ਝੋਨੇ ਦੀ ਫਸਲ ਜਦੋਂ ਬੀਜੀ ਜਾਂਦੀ ਸੀ ਉਦੋਂ ਜਿਹੜਾ ਰਫੱਡ ਮਾਰੀਦਾ ਸੀ, ਕੱਦੂ ਕਰੀਦਾ ਸੀ, ਉਹ ਵੀ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਹੀ ਕਿਸਾਨ ਸੁਹਾਗਾ ਉਹਦੇ ਚ ਮਾਰਦੇ ਸੀ, ਹਲ ਮਾਰਦੇ ਸੀਗੇ। ਤੇ ਅੱਜ ਕਣਕ ਦੀ ਬਿਜਾਈ ਆ, ਸੋ ਤੁਸੀਂ ਦੇਖਿਆ ਕਰਮਾਂ ਵਾਲਿਆ ਤਹਾਂ ਉਹਨੇ ਆਪਣਾ ਸੁਹਾਗਾ ਜਿਹੜਾ ਉਹ ਫਾਈਨਲ ਕਰ ਲਿਆ। ਆ ਜਾ ਉਰੇ। ਕਿੰਨੇ ਸਬਰ ਦੇ ਨਾਲ ਦੇਖੋ ਤੁਸੀਂ ਪਸ਼ੂ ਜਿਹੜੇ ਆ ਉਹਨਾਂ ਨੂੰ ਪਤਾ ਹੈ ਕਿ ਸਾਰਾ ਕੰਮ ਮੁਕਾ ਕੇ ਹੀ ਸਾਨੂੰ ਜਿਹੜਾ ਹੈਗਾ ਵੇਲ ਮਿਲਣੀ ਆ, ਛੁੱਟੀ ਮਿਲਣੀ ਆ। ਤਾਂ ਇਹ ਕਿਸਾਨ ਜਿਹੜੇ ਆ ਇੱਕ ਵੱਖਰੀ ਕਿਸਮ ਦੀ ਖੁਰਾਕ ਵੀ ਇਹਨਾਂ ਨੂੰ ਦਿੰਦੇ ਆ। ਜਿਵੇਂ ਜਿਵੇਂ ਮੌਸਮ ਬਦਲਦਾ ਉਵੇਂ ਉਵੇਂ ਇਹਨਾਂ ਬਲਦਾਂ ਨੂੰ ਤੇਲ ਜਾਂ ਹੋਰ ਵੱਖਰੀਆਂ ਕੌੜੀਆਂ ਕਸੈਲੀਆਂ ਚੀਜ਼ਾਂ ਵੀ ਦਿੰਦੇ ਆ ਤਾਂ ਕਿ ਇਹਨਾਂ 'ਚ ਤਾਕਤ ਬਣੀ ਰਵੇ। ਹੁਣ ਕਰਦੇ ਕਿਸਾਨ ਨਾਲ ਗੱਲ ਤੇ ਆਜੋ ਸੁਣੋ ਤੁਸੀਂ ਕਿਸਾਨ ਕੀ ਕਹਿੰਦਾ, ਕਿੰਨੀ ਇਹਨਾਂ ਤੋਂ ਆਮਦਨ ਆ ਤਾਂ ਕਿੰਨੀ ਪੈਲੀ ਵਾਹੁੰਦਾ। ਆਜੋ ਸੁਣੋ। 45। ਅੱਛਾ, ਤੇ ਇਹਦੇ ਸਾਈਡਾਂ ਤੇ ਕਿੱਲੀਆਂ ਹੀ ਠੋਕੀਆਂ ਉਹਨਾਂ ਨੂੰ ਅਰਲੀਆਂ ਅਰਲੀ ਕਹਿੰਦੇ ਜੀ। ਹਾਂਜੀ। ਅੱਛਾ ਅੱਛਾ।
ਚਲੋ ਲਾ ਬਸ ਖੋਲ ਲਓ ਤੁਸੀਂ। ਅੱਲਾ ਵਾਰਸ ਤੇ ਸਾਰੇ ਦਿਨ ਚ ਕਿਸਾਨ ਜੇ ਹਲ ਵਾਵੇ ਹਾਂਜੀ। ਤੇ ਕਿੰਨੀ ਪੈਲੀ ਵਾਹ ਲੈਂਦਾ? ਆ ਡਰਿਲ ਦਾ ਕਿ ਜਾਂ ਨਹੀਂ ਇਕੱਲਾ ਆਪਣਾ ਹਲ? ਹਲ ਕਿੱਲਾ ਬਾਲ ਲੈਂਦਾ ਬੰਦਾ। 1 ਕਿੱਲਾ ਵਗ ਜਾਂਦਾ? ਹਾਂਜੀ, ਕਿੱਲਾ ਬਾਹ ਕੇ ਸੁਹਾਗ ਲੈਂਦਾ। ਤੇ ਪਸ਼ੂ ਥੱਕਦੇ ਨਹੀਂ ਜੀ? ਥੱਕਦੇ ਇਹਨਾਂ ਨੂੰ ਗੁਜਾਬ ਵੀ ਫਿਰ ਪੂਰੀ ਦੇਣੀ ਪੈਂਦੀ ਹੈ ਨਾ। ਅੱਛਾ ਜੀ। ਹਾਂਜੀ ਤੇ ਖੁਰਾਕ ਦੂਜੇ ਪਸ਼ੂਆਂ ਨੂੰ ਵੱਖਰੀ ਦਿੰਦੇ ਹੋ? ਹਾਂਜੀ, ਇਹਨਾਂ ਨੂੰ ਇਹ ਆਪਣਾ ਘੇ ਦੇਈਦਾ, ਵਿੱਚ ਹਾਲੋਂ ਪਾ ਕੇ ਤੇ ਕਾੜ ਕੇ ਗੁੜ ਪਾ ਕੇ ਦੇਈਦਾ। ਅੱਛਾ, ਹਾਂਜੀ। ਇਹ ਦੂਜੇ ਪਸ਼ੂਆਂ ਨੂੰ ਵੱਖਰਾ ਦਿੰਦੇ ਹੋ ਰਸਮ? ਹਾਂ, ਜੋ ਉਹਨਾਂ ਨੂੰ ਦੂਸਰਾ ਉਹਦੀ ਮੰਮਣੀ ਹੁੰਦੀ ਆ ਜਾਂ ਆਪਣਾ ਖਾਲ ਬੰਡਾ ਜੇ ਉਹ। ਤੇ ਤੁਸੀਂ ਇਹਨਾਂ ਨਾਲ ਕਿੰਨੀ ਥਾਂ ਵਾਹੁੰਦੇ ਹੋ ਹਰ ਸਾਲ? ਹਰ ਸਾਲ ਤਾਂ ਮਾਸ਼ਾਅੱਲਾ ਇਹਨਾਂ ਦਾ ਅਸੀਂ ਤਾਂ ਕਿੱਲਿਆਂ ਦੇ ਕਿੱਲੇ ਘੇਰ ਲਈ ਦੇ ਕਣਕ ਦੇ। ਅੱਛਾ ਜੀ। ਅੱਜ ਵੀ 6-7 ਕਨਾਲ ਥਾਂ ਘੇਰਿਆ, ਉਹਦਾ ਕਿੱਲਾ ਵੀ ਘੇਰ ਲਈਦਾ, 2 ਕਿੱਲੇ ਵੀ ਕੱਢ ਲਈਦੇ ਇੱਕ ਜਗ੍ਹਾ ਹੋਵੇ ਤਾਂ। ਅੱਛਾ, ਕਿਰਾਏ ਤੇ ਕਰਦੇ ਹੋ ਕਿ ਆਪਦੀ ਵਾਹੁੰਦੇ ਹੋ? ਆਪਣੀ ਵੀ ਵਾਹੁੰਦੇ ਆ ਤੇ ਕਿਰਾਏ ਤੇ ਵੀ ਕਰਦੇ ਆ। ਕਿਰਾਇਆ ਕੀ ਰੇਟ ਲੈਂਦੇ ਹੋ ਕਿੱਲਾ ਜੇ ਵਾਹੁੰਦੇ ਹੋ ਤਾਂ ਬੀਜਦੇ ਹੋ ਤਾਂ? ਕਿੱਲੇ ਦੀ 1000 ਰੁਪਇਆ, ਆਪਣਾ ਵਿਗੇ ਦੀ 1000 ਰੁਪਇਆ ਚੱਲਦੀ ਹੈ, ਟਰੈਕਟਰ ਵਾਲੀ ਵਾਹੀ ਆ। ਵਾਹੀ ਹਾਂਜੀ। ਤੇ ਬਿਜਾਈ? ਬਿਜਾਈ ਜਿਹੜੀ ਇਹਦੀ ਹੈਗੀ ਆ ਆਪਣਾ 3000 ਰੁਪਇਆ। 3000? 3000 ਕਿੱਲੇ ਦਾ। ਅੱਛਾ ਅੱਛਾ। ਬਮਾਏ ਸੁਹਾਗਾ ਵਿੱਚ ਹੀ। ਅੱਛਾ, ਨਾਲ ਕਿਰਾਇਆ ਵੀ ਕਰ ਲੈਂਦੇ ਹੋ? ਨਾਲ ਕਿਰਾਏ ਦਾ ਆ ਵੀ ਕਿਰਾਏ ਦਾ ਕੀਤਾ। ਅੱਛਾ, ਇਹ ਵੀ ਕਿਰਾਏ ਦਾ ਸੀ? ਇਹ ਵੀ ਕਿਰਾਏ ਦਾ ਕੀਤਾ। ਚਲੋ ਠੀਕ ਹੈ ਜੀ, ਥੈਂਕ ਯੂ। ਆਪਣੀ ਜਾਤੀ ਜ਼ਮੀਨ ਕੋਈ ਨਹੀਂ ਹੈਗੀ। ਅੱਛਾ ਅੱਛਾ, ਮਿਹਨਤ ਆਪਣੀ ਕਰਦੇ ਪਏ। ਮਿਹਨਤ ਕਰਦੇ ਹੋ ਤੁਸੀਂ? ਮਿਹਨਤ ਕਰਦੇ। ਚਲੋ ਵਧੀਆ। ਟਰੈਕਟਰ ਆ ਗਏ ਤੇ ਟਰੈਕਟਰਾਂ ਨਾਲ ਤੁਹਾਨੂੰ ਫਰਕ ਨਹੀਂ ਪਿਆ? ਫਿਰ ਟਰੈਕਟਰ ਆਪਦਾ ਕੰਮ ਕਰਨ ਲੱਗ ਗਏ ਤੇ ਇਹਨਾਂ ਨੂੰ ਕੰਮ ਘੱਟ ਨਹੀਂ ਗਿਆ ਇਹਨਾਂ ਦਾ? ਇਹਨਾਂ ਦਾ ਕੰਮ ਬਹੁਤ ਆ ਜੇ ਕਰਨਾ ਹੋਵੇ ਤਾਂ। ਅੱਛਾ। ਮੁੱਕਦਾ ਹੀ ਨਹੀਂ। ਲੋਕੀ ਇੱਥੇ ਜਰਾ ਪੈਸੇ ਤੋਂ ਥੋੜੇ ਨਾ ਫਿਰ ਗੇੜੇ ਉਨੇ ਲਵਾਉਂਦੇ ਜਿੰਨੇ ਮਾਂ ਜਿਹੜੇ ਡਰੇਲ ਦੇ ਹੁੰਦੇ ਆ। ਅੱਛਾ ਜੀ। ਉਹ ਇਸ ਕਰਕੇ ਥੋੜਾ ਜਿਹਾ ਕੰਮ ਘਟਾਇਆ ਹੈ। ਜਿਹੜਾ ਪੈਸੇ ਦੇਵੇ ਨਗਦ ਉਹਦਾ ਕਰ ਦਈਦਾ। ਉਹ ਕੁਛ ਨਹੀਂ ਕਹਿੰਦਾ ਬੰਦਾ। ਕਦੀ ਕਿਸਾਨ ਨੂੰ ਤੁਸੀਂ ਆਪਦੇ ਜਾਨਵਰਾਂ ਦੇ ਨਾਲ ਗੱਲਾਂ ਕਰਦੇ ਸੁਣਿਆ? ਜੇ ਨਹੀਂ ਸੁਣਿਆ ਤਾਂ ਅੱਜ ਸੁਣ ਲਓ। ਦੇਖੋ ਕਿਸਾਨ ਕਿਵੇਂ ਆਪਣੇ ਬਲਦਾਂ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦਾ। ਤੱਤਾ ਤੱਤਾ, ਪੈਰ ਪੈਰ, ਉੱਪਰ ਉੱਪਰ, ਹੇਠਾਂ ਹੇਠਾਂ, ਇਹ ਕਿਵੇਂ ਗੱਲਾਂ ਕਰਦਾ ਤੇ ਕਿਵੇਂ ਸਮਝਦੇ ਨੇ, ਦੇਖੋ ਸਾਰੀ ਸਟੋਰੀ। ਲੈਲਪੁਰ ਦਾ ਨਾਂ ਜੱਗੇ ਜੱਟ ਨਾਲ ਜੁੜਿਆ। ਜੱਗੇ ਮਾਰਿਆ ਲੈਲਪੁਰ ਡਾਕਾ। ਅੱਜ ਤੁਹਾਨੂੰ ਫਿਰ ਲੈਲਪੁਰ ਲੈ ਕੇ ਆਏ ਆ। ਲਹਿੰਦੇ ਪੰਜਾਬ ਦੇ ਲੈਲਪੁਰ ਦਾ ਇਹ ਪਿੰਡ ਆ ਚੀਚਾ। ਚੀਚਾ 254। ਚੀਚਾ ਪਿੰਡ ਫੈਸਲਾਬਾਦੋਂ ਤੁਰੀਏ ਤਾਂ ਉਕਾੜੇ ਤੇ ਸਮੁੰਦਰੀ ਨੂੰ ਜਿਹੜੀ ਸੜਕ ਜਾਂਦੀ ਆ ਉਹਦੇ ਬਿਲਕੁਲ ਉੱਪਰ ਆ। ਤਾਂ ਇਸ ਪਿੰਡ ਦੇ ਵਿੱਚ ਆਪਾਂ ਇਸ ਕਿਸਾਨ ਦੇ ਨਾਲ ਕਰਾਂਗੇ ਗੱਲਾਂ ਬਾਤਾਂ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਕਿਵੇਂ ਹੁੰਦੀ ਸੀ ਪੁਰਾਣੀ ਖੇਤੀ। ਨਾਲੇ ਕਣਕ ਬੀਜਾਂਗੇ ਤੇ ਫਿਰ ਮਾਰਾਂਗੇ ਸੁਹਾਗਾ। ਆਜੋ ਮੇਰੇ ਨਾਲ। ਸੁਣ ਕੁੱਕੜ ਦੀ ਬਾਂਗ ਨੂੰ ਜਾਗ ਪਏ ਕਿਸਾਨ, ਹੱਥੀਂ ਦੰਦਲ ਦਾਤੀਆਂ ਖੇਤਾਂ ਦੇ ਵੱਲ ਜਾਣ। ਚਿੜੀ ਚੂਕਦੀ ਟਹਿਣੀਏ ਨੈਣਾ ਵਿੱਚ ਖੁਮਾਰ, ਸਾਂ ਸਾਂ ਕਰਦੀ ਸਿਰਾਂ ਤੋਂ ਉੱਡ ਜਾਂਦੀ ਕੋਈ ਡਾਰ। ਅੱਜ ਦੇ ਤਕਨੀਕੀ ਯੁੱਗ ਦੇ ਵਿੱਚ ਕਿਸਾਨ ਟਰੈਕਟਰ ਲੈ ਕੇ ਸੈਂਕੜੇ ਏਕੜ ਪੈਲੀ ਵਾਹ ਕੇ ਸ਼ਾਮ ਨੂੰ ਘਰੇ ਆ ਜਾਂਦਾ ਹੈ। ਪਰ ਉਦੋਂ ਇੱਕ ਹੀ ਹਲ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਸਾਂ ਅੱਧਾ ਕਿੱਲਾ ਜ਼ਮੀਨ ਵਾਹੀ ਜਾਂਦੀ ਸੀ। ਆਜੋ ਦੇਖੋ ਤੁਸੀਂ ਕਿੰਨੇ ਪਿਆਰ ਦੇ ਨਾਲ ਕਿਸਾਨ ਬਲਦਾਂ ਨਾਲ ਗੱਲਾਂ ਕਰਦਾ। ਕਣਕ ਬੀਜਣ ਲਈ ਜ਼ਮੀਨ ਪਹਿਲਾਂ ਤਿਆਰ ਕੀਤੀ ਹੋਈ ਆ। ਤਾਂ ਡਰਿੱਲ ਦੇ ਨਾਲ 4 ਪੋਰੀਆਂ ਨੇ, 4 ਓਰਾਂ ਨੇ ਡਰਿੱਲ ਦੀਆਂ, ਉਹਦੇ ਨਾਲ ਕਣਕ ਬੀਜਦਾ ਪਿਆ ਵਾ। ਦੇਖੋ ਸਾਡੇ ਇਹ ਚੀਜ਼ਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ ਕਿਤੇ ਵੀ ਸਾਨੂੰ ਇਹ ਦੇਖਣ ਲਈ ਨਹੀਂ ਮਿਲਦਾ ਕਿ ਬਲਦਾਂ ਨਾਲ ਖੇਤੀ ਅੱਜ ਵੀ ਹੁੰਦੀ ਹੋਵੇ। ਤਾਂ ਡਰਿੱਲ ਤੋਂ ਬਾਅਦ ਕਣਕ ਕੇਰਨ ਤੋਂ ਬਾਅਦ ਸੁਹਾਗਾ ਫੇਰਿਆ ਜਾਊਗਾ। ਬਲਦਾਂ ਦੀ ਵਾਹੀ ਜਿਹੜੀ ਆ ਉਹ ਕਿੰਨੀ ਔਖੀ ਹੁੰਦੀ ਆ। ਜਿੱਥੇ ਪਸ਼ੂ ਔਖੇ ਹੁੰਦੇ ਉੱਥੇ ਨਾਲ ਕਿਸਾਨ ਨੂੰ ਵੀ ਜਿਹੜਾ ਹੈਗਾ ਪੂਰੀ ਮੁਸ਼ੱਕਤ ਕਰਨੀ ਪੈਂਦੀ ਆ। ਇਹ ਡਰਿੱਲ ਦੇ ਨਾਲ ਕਣਕ ਦੀ ਬਿਜਾਈ ਹੋ ਰਹੀ ਆ ਤੇ ਇਹ ਪਹਿਲਾਂ ਇਸੇ ਤਰੀਕੇ ਦੇ ਨਾਲ ਬਲਦਾਂ ਦੇ ਨਾਲ ਝੋਟਿਆਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ। ਤੇ ਜਿਹੜੇ ਕਿਸਾਨ ਆ ਉਹ ਸਵੇਰੇ ਤੜਕੇ ਉੱਠ ਕੇ ਕੁੱਕੜ ਦੀ ਬਾਂਗ ਦੇ ਨਾਲ ਕਿਸਾਨ ਉੱਠਦਾ ਸੀਗਾ ਤੇ ਆਪਣੇ ਖੇਤਾਂ 'ਚ ਜਾ ਕੇ ਵਾਹੀ ਕਰਦਾ ਸੀਗਾ। ਸੋ ਇਹ ਵੇਖੋ ਤੁਸੀਂ ਅੱਜ ਵੀ ਬੜੇ ਸਮਿਆਂ ਬਾਅਦ ਅੱਜ ਡਰਿੱਲ ਵੇਖਣ ਨੂੰ ਮਿਲੀ ਹੈ ਕਿ ਡਰਿੱਲ ਦੇ ਨਾਲ ਉਹ ਵੀ ਪਸ਼ੂਆਂ ਦੇ ਨਾਲ ਜਿਹੜੀ ਹੈਗੀ ਆ ਖੇਤੀ ਉਹ ਕਿਸਾਨ ਕਰ ਰਹੇ ਆ। ਕਿਸਾਨ ਆਪਣੇ ਪਸ਼ੂਆਂ ਦੇ ਨਾਲ ਜਿਹੜੀਆਂ ਗੱਲਾਂ ਕਰ ਰਿਹਾ, ਜਿਹੜਾ ਉਹਨਾਂ ਨੂੰ ਇਸ਼ਾਰੇ ਕਰ ਰਿਹਾ, ਇਹ ਰਮਜ਼ਾਂ ਜਿਹੜੀਆਂ ਕਿਸਾਨ ਦੀਆਂ ਸਿਰਫ ਉਹਦੇ ਪਸ਼ੂ ਸਮਝ ਸਕਦੇ ਆ। ਜਿਵੇਂ ਤੱਤਾ ਤੱਤਾ, ਪੈਰ ਪੈਰ, ਹੇਠਾਂ ਹੇਠਾਂ ਕਹੀ ਜਾਂਦਾ, ਕਦੀ ਕਹਿੰਦਾ ਉੱਪਰ ਚੱਲ, ਵੱਟ ਵਾਲੇ ਪਾਸੇ ਨਹੀਂ ਜਾਣਾ, ਵੱਟ ਤੋਂ ਥੱਲੇ ਕਿਵੇਂ ਰਹਿਣਾ, ਸਿੱਧਾ ਤੁਰਨਾ,
ਠੀਕ ਹੈ ਜੀ। ਉੱਪਰਲੇ ਦੇ ਇਸ਼ਾਰੇ ਵੱਖਰੇ ਆ, ਹੇਠਲੇ ਬਲਦ ਯਾਨੀ ਖੱਬੇ ਪਾਸੇ ਵਾਲੇ ਦੇ ਵੱਖਰੇ ਆ, ਸੱਜੇ ਪਾਸੇ ਵਾਲੇ ਦੇ ਇਸ਼ਾਰੇ ਵੱਖਰੇ ਆ। ਜਦੋਂ ਉਹਨੂੰ ਇਸ਼ਾਰਾ ਕਰਦਾ ਤਾਂ ਉਹ ਬਲਦ ਆਪਦੇ ਵਾਲੇ ਪਾਸੇ ਖਿੱਚਦਾ, ਜਦੋਂ ਹੇਠਲੇ ਨੂੰ ਇਸ਼ਾਰਾ ਕਰਦਾ ਤਾਂ ਹੇਠਲਾ ਬਲਦ ਆਪਦੇ ਵਾਲੇ ਪਾਸੇ ਖਿੱਚਦਾ ਤੇ ਪਰਲਾ ਘੁੰਮ ਕੇ ਗੇੜਾ ਲੈ ਆਉਂਦਾ। ਪਰਲੇ ਬਲਦ ਨੂੰ ਉੱਪਰ ਵਾਲਾ, ਉੱਤੇ ਵਾਲਾ ਬਲਦ ਕਹਿੰਦੇ। ਜਿਹੜਾ ਤਗੜਾ ਬਲਦ ਹੁੰਦਾ ਜਾਂ ਸਿਆਣਾ ਬਲਦ ਹੁੰਦਾ ਉਹਨੂੰ ਉੱਤੇ ਵਾਲੇ ਪਾਸੇ ਲਾਉਂਦੇ ਆ, ਕਿਉਂਕਿ ਗੇੜਾ ਖੱਬੇ ਪਾਸੇ ਨੂੰ ਮੁੜਨਾ ਹੁੰਦਾ। ਇਸ ਕਰਕੇ ਸੱਜੇ ਪਾਸੇ ਜਿਹੜਾ ਬਲਦ ਲੱਗਦਾ ਉਹ ਤਗੜਾ ਬਲਦ ਜਿਹੜਾ ਹੁੰਦਾ ਜ਼ੋਰ 'ਚ ਉਹਨੂੰ ਲਾਉਂਦੇ ਆ। ਉਹਦਾ ਜ਼ੋਰ ਜ਼ਿਆਦਾ ਲੱਗਦਾ, ਜਦੋਂ ਉੱਤੋਂ ਦੀ ਘੁੰਮ ਕੇ ਆਉਂਦਾ ਉਹਨੂੰ ਘੇਰਾ ਵੀ ਜ਼ਿਆਦਾ ਪੈਂਦਾ, ਕਿਉਂਕਿ ਹੇਠਲੇ ਨੇ ਨਾਲ ਹੀ ਮੁੜ ਪੈਣਾ, ਉੱਪਰਲੇ ਨੇ ਉੱਪਰ ਦੀ ਘੁੰਮ ਕੇ ਉਹਨੂੰ ਘੇਰਾ ਵੀ ਜ਼ਿਆਦਾ ਪੈਣਾ। ਸੋ ਇਹ ਕਈ ਤਰ੍ਹਾਂ ਦੀਆਂ ਜਿਹੜੀਆਂ ਹੈਗੇ ਸੀ ਕੰਮਕਾਰ, ਜਾਂ ਕਈ ਤਰ੍ਹਾਂ ਦੇ ਇਹਨਾਂ ਨੂੰ ਪਸ਼ੂਆਂ ਨੂੰ ਬੁਲਾਉਣ ਦੇ, ਪਸ਼ੂਆਂ ਨੂੰ ਸਮਝਾਉਣ ਦੇ ਕਈ ਸ਼ਬਦ ਸੀ ਉਹਨਾਂ ਸਮੇਂ, ਜੋ ਸਾਰੇ ਹੁਣ ਗਵਾਚ ਚੁੱਕੇ ਆ। ਇਹ ਵੀਡੀਓ ਜਿਹੜੀ ਆ ਇਹ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਅਤੇ ਉਹਦੇ ਨਾਲ ਨਾਲ ਬਜ਼ੁਰਗਾਂ ਨੂੰ ਵੀ ਦਿਖਾਇਓ। ਆਪਦਾ ਪੁਰਾਣਾ ਪੰਜਾਬ ਦੇਖ ਕੇ ਉਹ ਖੁਸ਼ ਹੋਣਗੇ ਤੇ ਅੱਗੇ ਵੀ ਨਾਲ ਤੁਸੀਂ ਦੇਖੀ ਜਾਓ। ਅਖੀਰ ਤੇ ਆਪਾਂ ਇਸ ਵੀਰ ਨਾਲ ਗੱਲ ਵੀ ਕਰਾਂਗੇ ਕਿ ਇਹ ਦਿਹਾੜੀ 'ਚ ਕਿੰਨੀ ਪੈਲੀ ਵਾਹ ਲੈਂਦਾ, ਤਾਂ ਕੀ ਇਹ ਕਿਰਾਇਆ ਵੀ ਕਰਦਾ, ਜੇ ਕਿਰਾਇਆ ਕਰਦਾ ਹੈ ਤੇ ਉਹ ਕਿੰਨਾ ਆ, ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਬਸ ਤੁਸੀਂ ਮੇਰੇ ਨਾਲ ਜੁੜੇ ਰਹੋ ਅਖੀਰ ਤੱਕ। ਆ ਜਾਓ। ਆ ਜਿਵੇਂ ਹੁਣ ਦੇ ਤਕਨੀਕੀ ਯੁੱਗ ਦੇ ਵਿੱਚ ਡਰਿੱਲ ਨੂੰ ਉੱਚਾ ਨੀਵਾਂ ਕੀਤਾ ਜਾਂਦਾ ਹੈ, ਉਵੇਂ ਇਹ ਜਿਹੜੀਆਂ ਡਰਿੱਲਾਂ ਹੈ ਇਹਨਾਂ ਨੂੰ ਵੀ ਉੱਚਾ ਨੀਵਾਂ ਕਰਨ ਦੀ ਤਕਨੀਕ ਸੀ। ਕਿੰਨਾ ਕੁ ਫਾਲਾ ਤੁਸੀਂ ਥੱਲੇ, ਕਿੰਨੀ ਡੂੰਘੀ ਕਣਕ ਕੇਰਨੀ ਆ, ਕਿੰਨੀ ਉੱਚੀ ਰੱਖਣੀ ਆ, ਜ਼ਮੀਨ ਜ਼ਿਆਦਾ ਗਿੱਲੀ ਹੈ ਤਾਂ ਉੱਚੀ ਰੱਖਣੀ ਆ, ਜੇ ਜਵੱਤਰ ਘੱਟ ਆ ਤਾਂ ਡੂੰਘਾ ਫਾਲਾ ਜਾਣਾ ਚਾਹੀਦਾ। ਇਹਦੀ ਸੈਟਿੰਗ ਜਿਹੜੀ ਆ ਉਹ ਵੀ ਦਿੱਤੀ ਹੋਈ ਸੀ। ਲਓ ਜੀ, ਕਿਸਾਨ ਨੇ ਡਰਿੱਲ ਲਈ ਜੇ ਖੋਲ, ਤੇ ਡਰਿੱਲ ਬੰਦ ਕਰਕੇ ਹੁਣ ਇਹਨੇ ਰੇੜੇ ਤੇ ਲੱਦ ਲੈਣੀ ਆ। ਤੇ ਉਧਰੋਂ ਜਿਹੜਾ ਹੈਗਾ ਮਸਜਿਦ ਦੇ ਵਿੱਚੋਂ ਨਮਾਜ਼ ਪੜ੍ਹਨ ਦੀ ਆਵਾਜ਼ ਵੀ ਤੁਹਾਨੂੰ ਮੱਠੀ ਮੱਠੀ ਸੁਣਾਈ ਦਿੰਦੀ ਹੋਵੇਗੀ। ਕਿੰਨਾ ਸੋਹਣਾ ਦ੍ਰਿਸ਼ ਆ ਪੰਜਾਬ ਦਾ। ਕਿਤੇ ਗੁਰਦੁਆਰਿਆਂ 'ਚੋਂ ਸਾਡੇ ਪਾਠੀ ਸਾਹਿਬਾਨ ਬੋਲਦੇ ਨੇ, ਕਿਤੇ ਮੰਦਰਾਂ ਦੀ ਆਵਾਜ਼ ਆਉਂਦੀ ਆ, ਕਿਤੇ ਮਸਜਿਦਾਂ ਦੇ ਵਿੱਚੋਂ ਮੌਲਵੀ ਸਾਹਿਬ ਜਿਹੜਾ ਉਹ ਬੋਲ ਰਹੇ ਹੁੰਦੇ ਨੇ। ਤਾਂ ਇਹਨੇ ਹੁਣ ਰੇੜੇ ਤੇ ਲੱਦ ਲੈਣਾ ਤੇ ਫਿਰ ਪਾ ਲੈਣਾ ਸੁਹਾਗਾ। ਡਰਿੱਲ ਦੇ ਅਗਲੇ ਬੰਨੇ ਜਿਹੜੀ ਆ ਲੱਕੜ ਇਹਨੇ ਫੜੀ ਹੋਈ ਆ, ਇਹਨੂੰ ਬੇਲ ਕਹਿੰਦੇ ਆ। ਤੇ ਇਵੇਂ ਹਲ ਦਾ ਫਾਲਾ ਹੁੰਦਾ ਪਿੱਛੇ, ਤੇ ਉਹਦੀ ਬੇਲ ਜਿਹੜੀ ਆ ਉਹ ਅੱਗੇ ਪੰਜਾਲੀ ਦੇ ਵਿੱਚ ਫਸਾ ਕੇ ਤੇ ਉਹਨੂੰ ਬੰਨ੍ਹ ਦਿੱਤਾ ਜਾਂਦਾ ਰੱਸਿਆਂ ਦੇ ਨਾਲ। ਲਓ ਜੀ, ਇਹ ਸੁਹਾਗਾ ਹੈ, ਛੋਟਾ ਸੁਹਾਗਾ ਜਿਹੜਾ ਹੈਗਾ ਉਹ ਬਲਦਾਂ ਦੇ ਪਿੱਛੇ ਪਾ ਕੇ ਕਿਸਾਨ ਜਿਹੜੇ ਆ ਉਹ ਸੁਹਾਗਾ ਫਿਰਦੇ ਹੁੰਦੇ ਸੀ। ਇਹ ਪੰਜਾਲੀ ਬਲਦਾਂ ਨੂੰ ਪਾਈ ਹੋਈ ਆ, ਮੈਂ ਅਗਲੇ ਸਿਰੇ ਤੋਂ ਵੀ ਦਿਖਾਵਾਂਗਾ। ਤੇ ਇਹ ਹੁਣ ਰੱਸੇ ਪਾ ਕੇ ਦੋ ਕੰਨੀਆਂ ਤੇ ਸੁਹਾਗੇ ਤੇ ਆਹ ਦੇਖੋ ਇੰਜ ਰੱਸੇ ਪਾ ਕੇ ਇਹਨੂੰ ਬੰਨ੍ਹ ਦਿੱਤਾ ਜਾਂਦਾ ਸੀਗਾ। ਇਹ ਵਲ ਜਾਨੀ ਬਰਾਬਰ ਕਰਨ ਵਾਸਤੇ ਵਲ ਦਿੰਦੇ ਸੀ ਵੀ ਦੋਵੇਂ ਰੱਸੇ ਜਿਹੜੇ ਉਹ ਪ੍ਰੋਪਰ ਬਰਾਬਰ ਹੋ ਜਾਣ, ਤਾਂ ਕਿ ਵੱਧ ਘਾਟ ਜਿਹੜੀ ਹੈ ਨਾ ਉਹ ਨਾ ਹੋਵੇ। ਤਾਂ ਇਹ ਰੱਸੇ ਬਰਾਬਰ ਕਰਕੇ ਤੇ ਇਹ ਹੁਣ ਫੇਰ ਦੇਗਾ ਸੁਹਾਗਾ ਜਿਹੜੇ ਥਾਂ ਦੇ ਵਿੱਚ ਇਹਨੇ ਕਣਕ ਕੇਰੀ ਸੀ। ਤੇ ਆ ਜਾਓ ਤੁਸੀਂ ਅੱਗੇ ਦੇਖੋ। ਅੱਗੇ ਇਸ ਕਿਸਾਨ ਨਾਲ ਗੱਲ ਵੀ ਕਰਾਵਾਂਗੇ ਤੇ ਪੁੱਛਾਂਗੇ ਇਹਨੂੰ ਕਿ ਇੱਕ ਦਿਨ ਵਿੱਚ ਇਹਦੇ ਬਲਦ ਕਿੰਨੀ ਥਾਂ ਵਾਹ ਦਿੰਦੇ ਨੇ ਤੇ ਬਲਦਾਂ ਨੂੰ ਖਵਾਉਂਦਾ ਕੀ ਆ। ਉਹ ਸਾਰੀਆਂ ਗੱਲਾਂ ਅਖੀਰ ਤੇ ਹੋਣਗੀਆਂ। ਨਾਲ ਨਾਲ ਜੁੜੇ ਰਿਹਾ ਕਰੋ ਤੇ ਸ਼ੇਅਰ ਕਰਦੇ ਰਿਹਾ ਕਰੋ ਮਿੱਤਰੋ। ਕਿੰਨੀਆਂ ਸੋਹਣੀਆਂ ਚੀਜ਼ਾਂ ਉਸ ਪੁਰਾਤਨ ਪੰਜਾਬ ਦੀਆਂ, ਉਹਨਾਂ ਬਜ਼ੁਰਗਾਂ ਦੀਆਂ ਗੱਲਾਂ ਤੁਹਾਡੇ ਨਾਲ ਮੈਂ ਕਰਵਾਉਣਾ ਵਾ। ਹਖਾਰ ਹੋ ਗਈ ਕਰਮਾਂ ਵਾਲਿਆ। ਕਿਸਾਨ ਹੁਣ ਜਿਹੜੀ ਕਣਕ ਬੀਜੀ ਸੀ ਉਹਦੇ ਉੱਤੇ ਸੁਹਾਗਾ ਮਾਰ ਰਿਹਾ ਤੇ ਉਹਦੇ ਨਾਲ ਜਿਹੜੀ ਆ ਬਲਦਾਂ ਦੀ ਤੈਨੂੰ ਅੱਲਾ ਬੋਲੀ ਆ ਜਿਹਦੇ ਨਾਲ ਇਹਨਾਂ ਨੂੰ ਅੱਗੇ ਪਿੱਛੇ ਕਰਦੇ ਆ, ਉਹ ਨਾਲ ਨਾਲ ਉਹ ਬੋਲੀ ਵੀ ਬੋਲਦੇ ਆ। ਤਖਤ ਬਣੇ ਤਹਾਂ ਬੰਨੇ ਤੈਨੂੰ ਅੱਲਾ ਦਾ ਆਸਰਾ। ਤਹਾਂ ਦੇਖੋ ਕਿਵੇਂ ਕਿਸਾਨ ਦੀ ਬੋਲੀ ਜਿਹੜੀ ਆ ਉਹ ਪਸ਼ੂ ਸਮਝ ਜਾਂਦੇ ਆ। ਹਟ ਰੇ ਹਟ ਪੁੱਤ ਹਟ। ਜਿਵੇਂ ਕਹਿੰਦੇ ਨਾ, ਅੱਜ ਰੋ ਰਿਹਾ ਪੰਜਾਬ ਧਾਹਾਂ ਮਾਰ ਬੇਲੀਆ, ਮੁੱਕ ਗਈ ਤਰਿੰਜਣਾ ਚੋਂ ਚਰਖੇ ਦੀ ਘੂਕ, ਉਵੇਂ ਮੁੱਕੀ ਜਾਂਦਾ ਦਿਲਾਂ ਚੋਂ ਪਿਆਰ ਵੇਲੀਆ। ਸਾਈਡ ਤੇ ਜਾ, ਸਾਈਡ ਤੇ। ਪਸ਼ੂਆਂ ਦੇ ਨਾਲ ਜਿਹੜੀ ਵਾਹੀ ਆ ਕਿੰਨੀ ਔਖੀ ਹੁੰਦੀ ਸੀ। ਕਿਸ ਤਰੀਕੇ ਦੇ ਨਾਲ ਕਿਸਾਨ ਸਵੇਰੇ ਉੱਠ ਕੇ ਜਾ ਕੇ ਬਲਦਾਂ ਨਾਲ ਆਪਣੇ ਰੱਖ ਤੈਨੂੰ ਖੈਰ ਹੋ ਗਈ ਸੋਹਣੇ ਲਾਲ ਨੂੰ ਸੀ। ਉਸ ਤੋਂ ਬਾਅਦ ਪਾਣੀ ਦੇ ਕੋਈ ਪ੍ਰਬੰਧ ਨਹੀਂ ਸੀ ਹੁੰਦੇ, ਜਾਂ ਬਰਸਾਤਾਂ ਤੇ ਆਸਰਾ ਹੁੰਦਾ ਸੀ ਤੇ ਜਾਂ ਖੂਹਾਂ ਦਾ ਆਸਰਾ ਕਿਸਾਨੀ ਨੂੰ ਹੁੰਦਾ ਸੀਗਾ। ਅੱਜ ਕੱਲ ਮੋਟਰਾਂ ਵੀ ਆ ਗਈਆਂ, ਟਰੈਕਟਰ ਵੀ ਆ ਗਏ, ਕਿਸਾਨੀ ਸੌਖੀ ਹੋ ਗਈ ਆ। ਇਹ ਪੁਰਾਣੀ ਕਿਸਾਨੀ ਦਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੁਰਾਣੇ ਕਿਸਾਨ ਜਿਹੜੇ ਆ ਉਹ ਕਿੰਨੀ ਮਿਹਨਤ ਕਰਦੇ ਹੁੰਦੇ ਸੀਗੇ ਤੇ ਕਿੰਨੀ ਮਿਹਨਤ ਕਰਨ ਤੋਂ ਬਾਅਦ ਰੋਟੀ ਉਹਨਾਂ ਦੇ ਬੱਚਿਆਂ ਨੂੰ ਨਸੀਬ ਹੁੰਦੀ ਸੀ। ਆ ਰੱਖ ਲਾ ਤੈਨੂੰ ਅੱਲਾ ਦਾ ਆਸਰਾ। ਤਹਾਂ ਤੱਤਾ ਬਣੇ। ਸੋ ਇਹ ਆ ਉਹ ਪੁਰਾਣੀ ਖੇਤੀ ਕਰਨ ਦੇ ਤਰੀਕੇ ਜਿਹੜੇ ਤੁਹਾਨੂੰ ਅਸੀਂ ਦਿਖਾਏ ਆ। ਮੈਨੂੰ ਲੱਗਦਾ ਕਿ ਸਾਡਾ ਵੀ ਤੁਹਾਨੂੰ ਬਹੁਤ ਚੰਗਾ ਲੱਗਾ ਹੋਊਗਾ ਤੇ ਤੁਸੀਂ ਇਸ ਨੂੰ ਪੂਰਾ ਇੰਜੋਏ ਕੀਤਾ ਹੋਊਗਾ ਤੇ ਬੱਚਿਆਂ ਨੂੰ ਵੀ ਪਤਾ ਲੱਗਾ ਹੋਊਗਾ ਕਿ ਕਿਸਾਨ ਜਿਹੜੇ ਆ
ਉਹ ਕਿਸ ਤਰੀਕੇ ਦੇ ਨਾਲ ਪੁਰਾਣੇ ਸਮਿਆਂ ਦੇ ਵਿੱਚ ਖੇਤੀ ਕਰਦੇ ਸੀ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ, ਤੇ ਕਿਵੇਂ ਉਹ ਕਣਕਾਂ ਬੀਜਦੇ ਸੀਗੇ। ਆ ਤੈਨੂੰ ਕਰਮਾਂ ਵਾਲਿਆ ਖੈਰ ਹੋ ਗਈ ਉਰੇ। ਕੱਲੀ ਕਣਕ ਹੀ ਨਹੀਂ, ਜਦੋਂ ਕਿਤੇ ਝੋਨੇ ਦੀ ਫਸਲ ਜਦੋਂ ਬੀਜੀ ਜਾਂਦੀ ਸੀ ਉਦੋਂ ਜਿਹੜਾ ਰਫੱਡ ਮਾਰੀਦਾ ਸੀ, ਕੱਦੂ ਕਰੀਦਾ ਸੀ, ਉਹ ਵੀ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਹੀ ਕਿਸਾਨ ਸੁਹਾਗਾ ਉਹਦੇ ਚ ਮਾਰਦੇ ਸੀ, ਹਲ ਮਾਰਦੇ ਸੀਗੇ। ਤੇ ਅੱਜ ਕਣਕ ਦੀ ਬਿਜਾਈ ਆ, ਸੋ ਤੁਸੀਂ ਦੇਖਿਆ ਕਿ ਕਿਸਾਨ ਕਰਮਾਂ ਵਾਲਿਆ ਤਾਂ ਉਹਨੇ ਆਪਣਾ ਸੁਹਾਗਾ ਜਿਹੜਾ ਉਹ ਫਾਈਨਲ ਕਰ ਲਿਆ। ਆ ਜਾ ਉਰੇ। ਕਿੰਨੇ ਸਬਰ ਦੇ ਨਾਲ ਦੇਖੋ ਤੁਸੀਂ ਪਸ਼ੂ ਜਿਹੜੇ ਆ ਉਹਨਾਂ ਨੂੰ ਪਤਾ ਹੈ ਕਿ ਸਾਰਾ ਕੰਮ ਮੁਕਾ ਕੇ ਹੀ ਸਾਨੂੰ ਜਿਹੜਾ ਹੈਗਾ ਵੇਲ ਮਿਲਣੀ ਆ, ਛੁੱਟੀ ਮਿਲਣੀ ਆ। ਤਾਂ ਇਹ ਕਿਸਾਨ ਜਿਹੜੇ ਆ ਇੱਕ ਵੱਖਰੀ ਕਿਸਮ ਦੀ ਖੁਰਾਕ ਵੀ ਇਹਨਾਂ ਨੂੰ ਦਿੰਦੇ ਆ। ਜਿਵੇਂ ਜਿਵੇਂ ਮੌਸਮ ਬਦਲਦਾ ਉਵੇਂ ਉਵੇਂ ਇਹਨਾਂ ਬਲਦਾਂ ਨੂੰ ਤੇਲ ਜਾਂ ਹੋਰ ਵੱਖਰੀਆਂ ਕੌੜੀਆਂ ਕਸੈਲੀਆਂ ਚੀਜ਼ਾਂ ਵੀ ਦਿੰਦੇ ਆ ਤਾਂ ਕਿ ਇਹਨਾਂ 'ਚ ਤਾਕਤ ਬਣੀ ਰਵੇ। ਹੁਣ ਕਰਦੇ ਕਿਸਾਨ ਨਾਲ ਗੱਲ ਤੇ ਆ ਜਾਓ, ਸੁਣੋ ਤੁਸੀਂ ਕਿਸਾਨ ਕੀ ਕਹਿੰਦਾ, ਕਿੰਨੀ ਇਹਨਾਂ ਤੋਂ ਆਮਦਨ ਆ ਤਾਂ ਕਿੰਨੀ ਪੈਲੀ ਵਾਹੁੰਦਾ। ਆ ਜਾਓ ਸੁਣੋ। 45। ਅੱਛਾ, ਤੇ ਇਹਦੇ ਸਾਈਡਾਂ ਤੇ ਕਿੱਲੀਆਂ ਹੀ ਠੋਕੀਆਂ ਉਹਨਾਂ ਨੂੰ ਅਰਲੀਆਂ। ਅਰਲੀ ਕਹਿੰਦੇ ਜੀ? ਹਾਂਜੀ। ਅੱਛਾ ਅੱਛਾ, ਚਲੋ ਲਾ ਬਸ ਖੋਲ ਲਓ ਤੁਸੀਂ। ਅੱਲਾ ਵਾਰਸ। ਤੇ ਸਾਰੇ ਦਿਨ ਚ ਕਿਸਾਨ ਜੇ ਹਲ ਵਾਵੇ ਹਾਂਜੀ। ਤੇ ਕਿੰਨੀ ਪੈਲੀ ਵਾਹ ਲੈਂਦਾ? ਆ ਡਰਿਲ ਦਾ ਕਿ ਜਾਂ ਨਹੀਂ, ਇਕੱਲਾ ਹਲ? ਹਲ ਕਿੱਲਾ ਬਾਲ ਲੈਂਦਾ ਬੰਦਾ। 1 ਕਿੱਲਾ ਵਗ ਜਾਂਦਾ? ਹਾਂਜੀ, ਕਿੱਲਾ ਬਾਹ ਕੇ ਸੁਹਾਗ ਲੈਂਦਾ। ਤੇ ਪਸ਼ੂ ਥੱਕਦੇ ਨਹੀਂ ਜੀ? ਥੱਕਦੇ ਇਹਨਾਂ ਨੂੰ ਗੁਜ਼ਾਰ ਵੀ ਫਿਰ ਪੂਰੀ ਦੇਣੀ ਪੈਂਦੀ ਹੈ ਨਾ। ਅੱਛਾ ਜੀ। ਹਾਂਜੀ। ਤੇ ਖੁਰਾਕ ਦੂਜੇ ਪਸ਼ੂਆਂ ਨੂੰ ਵੱਖਰੀ ਦਿੰਦੇ ਹੋ? ਹਾਂਜੀ, ਇਹਨਾਂ ਨੂੰ ਇਹ ਆਪਣਾ ਘੇ ਦੇਈਦਾ, ਵਿੱਚ ਹਾਲੋਂ ਪਾ ਕੇ ਤੇ ਕਾੜ ਕੇ ਗੁੜ ਪਾ ਕੇ ਦੇਈਦਾ। ਅੱਛਾ। ਹਾਂਜੀ। ਇਹ ਦੂਜੇ ਪਸ਼ੂਆਂ ਨੂੰ ਵੱਖਰਾ ਦਿੰਦੇ ਹੋ ਰਸਮ? ਹਾਂ, ਜੋ ਉਹਨਾਂ ਨੂੰ ਦੂਸਰਾ ਉਹਦੀ ਮੰਮਣੀ ਹੁੰਦੀ ਆ ਜਾਂ ਆਪਣਾ ਖਾਲ ਬੰਡਾ ਜੇ ਉਹ। ਤੇ ਤੁਸੀਂ ਇਹਨਾਂ ਨਾਲ ਕਿੰਨੀ ਹੁਣ ਥਾਂ ਵਾਹੁੰਦੇ ਹੋ ਹਰ ਸਾਲ? ਹਰ ਸਾਲ ਤਾਂ ਮਾਸ਼ਾਅੱਲਾ ਇਹਨਾਂ ਦਾ ਅਸੀਂ ਤਾਂ ਕਿੱਲਿਆਂ ਦੇ ਕਿੱਲੇ ਘੇਰ ਲਈ ਦੇ ਕਣਕ ਦੇ। ਅੱਛਾ ਜੀ। ਅੱਜ ਵੀ 6-7 ਕਨਾਲ ਥਾਂ ਘੇਰਿਆ, ਉਹਦਾ ਕਿੱਲਾ ਵੀ ਘੇਰ ਲਈਦਾ, 2 ਕਿੱਲੇ ਵੀ ਕੱਢ ਲਈਦੇ ਇੱਕ ਜਗ੍ਹਾ ਹੋਵੇ ਤਾਂ। ਅੱਛਾ, ਕਿਰਾਏ ਤੇ ਕਰਦੇ ਹੋ ਕਿ ਆਪਦੀ ਵਾਹੁੰਦੇ ਹੋ? ਆਪਣੀ ਵੀ ਵਾਹੁੰਦੇ ਆ ਤੇ ਕਿਰਾਏ ਤੇ ਵੀ ਕਰਦੇ ਆ। ਕਿਰਾਇਆ ਕੀ ਰੇਟ ਲੈਂਦੇ ਹੋ ਕਿੱਲਾ ਜੇ ਵਾਹੁੰਦੇ ਹੋ ਤਾਂ ਬੀਜਦੇ ਹੋ ਤਾਂ? ਕਿੱਲੇ ਦੀ 1000 ਰੁਪਇਆ, ਆਪਣਾ ਵਿਗੇ ਦੀ 1000 ਰੁਪਇਆ ਚੱਲਦੀ ਹੈ ਟਰੈਕਟਰ ਵਾਲੀ ਵਾਹੀ ਆ। ਵਾਹੀ? ਹਾਂਜੀ। ਤੇ ਬਿਜਾਈ? ਬਿਜਾਈ ਜਿਹੜੀ ਇਹਦੀ ਹੈਗੀ ਆ ਆਪਣਾ 3000 ਰੁਪਇਆ। 3000? 3000 ਕਿੱਲੇ ਦਾ। ਅੱਛਾ ਅੱਛਾ। ਬਮਾਏ ਸੁਹਾਗਾ ਵਿੱਚ ਹੀ। ਅੱਛਾ, ਨਾਲ ਕਿਰਾਇਆ ਵੀ ਕਰ ਲੈਂਦੇ ਹੋ? ਨਾਲ ਕਿਰਾਏ ਦਾ ਆ ਵੀ ਕਿਰਾਏ ਦਾ ਕੀਤਾ। ਅੱਛਾ, ਇਹ ਵੀ ਕਿਰਾਏ ਦਾ ਸੀ? ਇਹ ਵੀ ਕਿਰਾਏ ਦਾ ਕੀਤਾ। ਚਲੋ ਠੀਕ ਹੈ ਜੀ, ਥੈਂਕ ਯੂ। ਆਪਣੀ ਜਾਤੀ ਜ਼ਮੀਨ ਕੋਈ ਨਹੀਂ ਹੈਗੀ। ਅੱਛਾ ਅੱਛਾ, ਮਿਹਨਤ ਆਪਣੀ ਕਰਦੇ ਪਏ। ਮਿਹਨਤ ਕਰਦੇ ਹੋ ਤੁਸੀਂ? ਮਿਹਨਤ ਕਰਦੇ। ਚਲੋ ਵਧੀਆ। ਟਰੈਕਟਰ ਆ ਗਏ ਤੇ ਟਰੈਕਟਰਾਂ ਨਾਲ ਤੁਹਾਨੂੰ ਫਰਕ ਨਹੀਂ ਪਿਆ? ਫਿਰ ਟਰੈਕਟਰ ਆਪਦਾ ਕੰਮ ਕਰਨ ਲੱਗ ਗਏ ਤੇ ਇਹਨਾਂ ਨੂੰ ਕੰਮ ਘੱਟ ਨਹੀਂ ਗਿਆ ਇਹਨਾਂ ਦਾ? ਇਹਨਾਂ ਦਾ ਕੰਮ ਬਹੁਤ ਆ ਜੇ ਕਰਨਾ ਹੋਵੇ ਤਾਂ। ਇਹ ਮੁੱਕਦਾ ਹੀ ਨਹੀਂ। ਲੋਕੀ ਇੱਥੇ ਜਰਾ ਪੈਸੇ ਤਾਂ ਥੋੜੇ ਨਾ ਫਿਰ ਗੇੜੇ ਉਨੇ ਲਵਾਉਂਦੇ ਜਿੰਨੇ ਮਾਂ ਜਿਹੜੇ ਡਰੇਲ ਦੇ ਹੁੰਦੇ ਆ। ਅੱਛਾ ਜੀ। ਇਸ ਕਰਕੇ ਥੋੜਾ ਜਿਹਾ ਕੰਮ ਘਟਾਇਆ ਹੈ। ਜਿਹੜਾ ਪੈਸੇ ਦੇਵੇ ਨਗਦ ਉਹਦਾ ਕਰ ਦਈਦਾ। ਉਹ ਕੁਛ ਨਹੀਂ ਚੱਲਦਾ ਬੰਦਾ। ਕਦੀ ਕਿਸਾਨ ਨੂੰ ਤੁਸੀਂ ਆਪਦੇ ਜਾਨਵਰਾਂ ਦੇ ਨਾਲ ਗੱਲਾਂ ਕਰਦੇ ਸੁਣਿਆ? ਜੇ ਨਹੀਂ ਸੁਣਿਆ ਤਾਂ ਅੱਜ ਸੁਣ ਲਓ। ਦੇਖੋ ਕਿਸਾਨ ਕਿਵੇਂ ਆਪਣੇ ਬਲਦਾਂ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦਾ। ਤੱਤਾ ਤੱਤਾ, ਪੈਰ ਪੈਰ, ਉੱਪਰ ਉੱਪਰ, ਹੇਠਾਂ ਹੇਠਾਂ, ਇਹ ਕਿਵੇਂ ਗੱਲਾਂ ਕਰਦਾ ਤੇ ਕਿਵੇਂ ਸਮਝਦੇ ਨੇ। ਦੇਖੋ ਸਾਰੀ ਸਟੋਰੀ। ਲੈਲਪੁਰ ਦਾ ਨਾਂ ਜੱਗੇ ਜੱਟ ਨਾਲ ਜੁੜਿਆ। ਜੱਗੇ ਮਾਰਿਆ ਲੈਲਪੁਰ ਡਾਕਾ। ਅੱਜ ਤੁਹਾਨੂੰ ਫਿਰ ਲੈਲਪੁਰ ਲੈ ਕੇ ਆਏ ਆ। ਲਹਿੰਦੇ ਪੰਜਾਬ ਦੇ ਲੈਲਪੁਰ ਦਾ ਇਹ ਪਿੰਡ ਆ ਚੀਚਾ। ਚੀਚਾ 254। ਚੀਚਾ ਪਿੰਡ ਫੈਸਲਾਬਾਦੋਂ ਤੁਰੀਏ ਤਾਂ ਉਕਾੜੇ ਤੇ ਸਮੁੰਦਰੀ ਨੂੰ ਜਿਹੜੀ ਸੜਕ ਜਾਂਦੀ ਆ ਉਹਦੇ ਬਿਲਕੁਲ ਉੱਪਰ ਆ। ਤਾਂ ਇਸ ਪਿੰਡ ਦੇ ਵਿੱਚ ਆਪਾਂ ਇਸ ਕਿਸਾਨ ਦੇ ਨਾਲ ਕਰਾਂਗੇ ਗੱਲਾਂ ਬਾਤਾਂ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਕਿਵੇਂ ਹੁੰਦੀ ਸੀ ਪੁਰਾਣੀ ਖੇਤੀ। ਨਾਲੇ ਕਣਕ ਬੀਜਾਂਗੇ ਤੇ ਫਿਰ ਮਾਰਾਂਗੇ ਸੁਹਾਗਾ। ਆਜੋ ਮੇਰੇ ਨਾਲ। ਸੁਣ ਕੁੱਕੜ ਦੀ ਬਾਂਗ ਨੂੰ ਜਾਗ ਪਏ ਕਿਸਾਨ, ਹੱਥੀਂ ਦੰਦਲ ਦਾਤੀਆਂ ਖੇਤਾਂ ਦੇ ਵੱਲ ਜਾਣ। ਚਿੜੀ ਚੂਕਦੀ ਟਹਿਣੀਏ ਨੈਣਾ ਵਿੱਚ ਖੁਮਾਰ, ਸਾਂ ਸਾਂ ਕਰਦੀ ਸਿਰਾਂ ਤੋਂ ਉੱਡ ਜਾਂਦੀ ਕੋਈ ਡਾਰ। ਅੱਜ ਦੇ ਤਕਨੀਕੀ ਯੁੱਗ ਦੇ ਵਿੱਚ ਕਿਸਾਨ ਟਰੈਕਟਰ ਲੈ ਕੇ ਸੈਂਕੜੇ ਏਕੜ ਪੈਲੀ ਵਾਹ ਕੇ ਸ਼ਾਮ ਨੂੰ ਘਰੇ ਆ ਜਾਂਦਾ ਹੈ। ਪਰ ਉਦੋਂ ਇੱਕ ਹੀ ਹਲ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਸਾਂ ਅੱਧਾ ਕਿੱਲਾ ਜ਼ਮੀਨ ਵਾਹੀ ਜਾਂਦੀ ਸੀ। ਆਜੋ ਦੇਖੋ ਤੁਸੀਂ ਕਿੰਨੇ ਪਿਆਰ ਦੇ ਨਾਲ ਕਿਸਾਨ ਬਲਦਾਂ ਨਾਲ ਗੱਲਾਂ ਕਰਦਾ।
ਕਣਕ ਬੀਜਣ ਲਈ ਜ਼ਮੀਨ ਪਹਿਲਾਂ ਤਿਆਰ ਕੀਤੀ ਹੋਈ ਆ, ਤਾਂ ਡਰਿੱਲ ਦੇ ਨਾਲ 4 ਪੋਰੀਆਂ ਨੇ, 4 ਓਰਾਂ ਨੇ ਡਰਿੱਲ ਦੀਆਂ, ਉਹਦੇ ਨਾਲ ਕਣਕ ਬੀਜਦਾ ਪਿਆ ਵਾ। ਦੇਖੋ ਸਾਡੇ ਇਹ ਚੀਜ਼ਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ ਕਿਤੇ ਵੀ ਸਾਨੂੰ ਇਹ ਦੇਖਣ ਲਈ ਨਹੀਂ ਮਿਲਦਾ ਕਿ ਬਲਦਾਂ ਨਾਲ ਖੇਤੀ ਅੱਜ ਵੀ ਹੁੰਦੀ ਹੋਵੇ। ਤਾਂ ਡਰਿੱਲ ਤੋਂ ਬਾਅਦ ਕਣਕ ਕੇਰਨ ਤੋਂ ਬਾਅਦ ਸੁਹਾਗਾ ਫੇਰਿਆ ਜਾਊਗਾ। ਬਲਦਾਂ ਦੀ ਵਾਹੀ ਜਿਹੜੀ ਆ ਉਹ ਕਿੰਨੀ ਔਖੀ ਹੁੰਦੀ ਆ, ਜਿੱਥੇ ਪਸ਼ੂ ਔਖੇ ਹੁੰਦੇ ਉੱਥੇ ਨਾਲ ਕਿਸਾਨ ਨੂੰ ਵੀ ਜਿਹੜਾ ਹੈਗਾ ਪੂਰੀ ਮੁਸ਼ੱਕਤ ਕਰਨੀ ਪੈਂਦੀ ਆ। ਇਹ ਡਰਿੱਲ ਦੇ ਨਾਲ ਕਣਕ ਦੀ ਬਿਜਾਈ ਹੋ ਰਹੀ ਆ, ਤੇ ਇਹ ਪਹਿਲਾਂ ਇਸੇ ਤਰੀਕੇ ਦੇ ਨਾਲ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ। ਤੇ ਜਿਹੜੇ ਕਿਸਾਨ ਆ ਉਹ ਸਵੇਰੇ ਤੜਕੇ ਉੱਠ ਕੇ ਕੁੱਕੜ ਦੀ ਬਾਂਗ ਦੇ ਨਾਲ ਕਿਸਾਨ ਉੱਠਦਾ ਸੀਗਾ ਤੇ ਆਪਣੇ ਖੇਤਾਂ 'ਚ ਜਾ ਕੇ ਵਾਹੀ ਕਰਦਾ ਸੀਗਾ। ਸੋ ਇਹ ਵੇਖੋ ਤੁਸੀਂ, ਅੱਜ ਵੀ ਬੜੇ ਸਮਿਆਂ ਬਾਅਦ ਅੱਜ ਡਰਿੱਲ ਵੇਖਣ ਨੂੰ ਮਿਲੀ ਆ ਕਿ ਡਰਿੱਲ ਦੇ ਨਾਲ, ਉਹ ਵੀ ਪਸ਼ੂਆਂ ਦੇ ਨਾਲ ਜਿਹੜੀ ਹੈਗੀ ਆ ਖੇਤੀ ਉਹ ਕਿਸਾਨ ਕਰ ਰਹੇ ਆ। ਕਿਸਾਨ ਆਪਣੇ ਪਸ਼ੂਆਂ ਦੇ ਨਾਲ ਜਿਹੜੀਆਂ ਗੱਲਾਂ ਕਰ ਰਿਹਾ, ਜਿਹੜਾ ਉਹਨਾਂ ਨੂੰ ਇਸ਼ਾਰੇ ਕਰ ਰਿਹਾ, ਇਹ ਰਮਜ਼ਾਂ ਜਿਹੜੀਆਂ ਕਿਸਾਨ ਦੀਆਂ ਸਿਰਫ ਉਹਦੇ ਪਸ਼ੂ ਸਮਝ ਸਕਦੇ ਆ। ਜਿਵੇਂ ਤੱਤਾ ਤੱਤਾ, ਪੈਰ ਪੈਰ, ਹੇਠਾਂ ਹੇਠਾਂ ਕਹੀ ਜਾਂਦਾ, ਕਦੀ ਕਹਿੰਦਾ ਉੱਪਰ ਚੱਲ, ਵੱਟ ਵਾਲੇ ਪਾਸੇ ਨਹੀਂ ਜਾਣਾ, ਵੱਟ ਤੋਂ ਥੱਲੇ ਕਿਵੇਂ ਰਹਿਣਾ, ਸਿੱਧਾ ਤੁਰਨਾ, ਠੀਕ ਹੈ ਜੀ। ਉੱਪਰਲੇ ਦੇ ਇਸ਼ਾਰੇ ਵੱਖਰੇ ਆ, ਹੇਠਲੇ ਬਲਦ ਯਾਨੀ ਖੱਬੇ ਪਾਸੇ ਵਾਲੇ ਦੇ ਵੱਖਰੇ ਆ, ਸੱਜੇ ਪਾਸੇ ਵਾਲੇ ਦੇ ਇਸ਼ਾਰੇ ਵੱਖਰੇ ਆ। ਜਦੋਂ ਉਹਨੂੰ ਇਸ਼ਾਰਾ ਕਰਦਾ ਤਾਂ ਉਹ ਬਲਦ ਆਪਦੇ ਵਾਲੇ ਪਾਸੇ ਖਿੱਚਦਾ, ਜਦੋਂ ਹੇਠਲੇ ਨੂੰ ਇਸ਼ਾਰਾ ਕਰਦਾ ਤਾਂ ਹੇਠਲਾ ਬਲਦ ਆਪਦੇ ਵਾਲੇ ਪਾਸੇ ਖਿੱਚਦਾ ਤੇ ਪਰਲਾ ਘੁੰਮ ਕੇ ਗੇੜਾ ਲੈ ਆਉਂਦਾ। ਪਰਲੇ ਬਲਦ ਨੂੰ ਉੱਪਰ ਵਾਲਾ, ਉੱਤੇ ਵਾਲਾ ਬਲਦ ਕਹਿੰਦੇ। ਜਿਹੜਾ ਤਗੜਾ ਬਲਦ ਹੁੰਦਾ ਜਾਂ ਸਿਆਣਾ ਬਲਦ ਹੁੰਦਾ ਉਹਨੂੰ ਉੱਤੇ ਵਾਲੇ ਪਾਸੇ ਲਾਉਂਦੇ ਆ, ਕਿਉਂਕਿ ਗੇੜਾ ਖੱਬੇ ਪਾਸੇ ਨੂੰ ਮੁੜਨਾ ਹੁੰਦਾ। ਇਸ ਕਰਕੇ ਸੱਜੇ ਪਾਸੇ ਜਿਹੜਾ ਬਲਦ ਲੱਗਦਾ ਉਹ ਤਗੜਾ ਬਲਦ ਜਿਹੜਾ ਹੁੰਦਾ ਜ਼ੋਰ 'ਚ ਉਹਨੂੰ ਲਾਉਂਦੇ ਆ। ਉਹਦਾ ਜ਼ੋਰ ਜ਼ਿਆਦਾ ਲੱਗਦਾ, ਜਦੋਂ ਉੱਤੋਂ ਦੀ ਘੁੰਮ ਕੇ ਆਉਂਦਾ ਉਹਨੂੰ ਘੇਰਾ ਵੀ ਜ਼ਿਆਦਾ ਪੈਂਦਾ, ਕਿਉਂਕਿ ਹੇਠਲੇ ਨੇ ਨਾਲ ਹੀ ਮੁੜ ਪੈਣਾ, ਉੱਪਰਲੇ ਨੇ ਉੱਪਰ ਦੀ ਘੁੰਮ ਕੇ ਉਹਨੂੰ ਘੇਰਾ ਵੀ ਜ਼ਿਆਦਾ ਪੈਣਾ। ਸੋ ਇਹ ਕਈ ਤਰ੍ਹਾਂ ਦੀਆਂ ਜਿਹੜੀਆਂ ਹੈਗੇ ਸੀ ਕੰਮਕਾਰ, ਜਾਂ ਕਈ ਤਰ੍ਹਾਂ ਦੇ ਇਹਨਾਂ ਨੂੰ ਪਸ਼ੂਆਂ ਨੂੰ ਬੁਲਾਉਣ ਦੇ, ਪਸ਼ੂਆਂ ਨੂੰ ਸਮਝਾਉਣ ਦੇ ਕਈ ਸ਼ਬਦ ਸੀ ਉਹਨਾਂ ਸਮੇਂ, ਜੋ ਸਾਰੇ ਹੁਣ ਗਵਾਚ ਚੁੱਕੇ ਆ। ਇਹ ਵੀਡੀਓ ਜਿਹੜੀ ਆ ਇਹ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ, ਅਤੇ ਉਹਦੇ ਨਾਲ ਨਾਲ ਬਜ਼ੁਰਗਾਂ ਨੂੰ ਵੀ ਦਿਖਾਇਓ। ਆਪਦਾ ਪੁਰਾਣਾ ਪੰਜਾਬ ਦੇਖ ਕੇ ਉਹ ਖੁਸ਼ ਹੋਣਗੇ, ਤੇ ਅੱਗੇ ਵੀ ਨਾਲ ਤੁਸੀਂ ਦੇਖੀ ਜਾਓ। ਅਖੀਰ ਤੇ ਆਪਾਂ ਇਸ ਵੀਰ ਨਾਲ ਗੱਲ ਵੀ ਕਰਾਂਗੇ ਕਿ ਇਹ ਦਿਹਾੜੀ 'ਚ ਕਿੰਨੀ ਪੈਲੀ ਵਾਹ ਲੈਂਦਾ, ਤਾਂ ਕੀ ਇਹ ਕਿਰਾਇਆ ਵੀ ਕਰਦਾ, ਜੇ ਕਿਰਾਇਆ ਕਰਦਾ ਤੇ ਉਹ ਕਿੰਨਾ ਆ, ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਬਸ ਤੁਸੀਂ ਮੇਰੇ ਨਾਲ ਜੁੜੇ ਰਹੋ ਅਖੀਰ ਤੱਕ। ਆ ਜਾਓ। ਜਿਵੇਂ ਹੁਣ ਦੇ ਤਕਨੀਕੀ ਯੁੱਗ ਦੇ ਵਿੱਚ ਡਰਿੱਲ ਨੂੰ ਉੱਚਾ ਨੀਵਾਂ ਕੀਤਾ ਜਾਂਦਾ ਹੈ, ਉਵੇਂ ਇਹ ਜਿਹੜੀਆਂ ਡਰਿੱਲਾਂ ਹੈ ਇਹਨਾਂ ਨੂੰ ਵੀ ਉੱਚਾ ਨੀਵਾਂ ਕਰਨ ਦੀ ਤਕਨੀਕ ਸੀ। ਕਿੰਨਾ ਕੁ ਫਾਲਾ ਤੁਸੀਂ ਥੱਲੇ, ਕਿੰਨੀ ਡੂੰਘੀ ਕਣਕ ਕੇਰਨੀ ਆ, ਕਿੰਨੀ ਉੱਚੀ ਰੱਖਣੀ ਆ, ਜ਼ਮੀਨ ਜ਼ਿਆਦਾ ਗਿੱਲੀ ਹੈ ਤਾਂ ਉੱਚੀ ਰੱਖਣੀ ਆ, ਜੇ ਵੱਤਰ ਘੱਟ ਆ ਤਾਂ ਡੂੰਘਾ ਫਾਲਾ ਜਾਣਾ ਚਾਹੀਦਾ। ਇਹਦੀ ਸੈਟਿੰਗ ਜਿਹੜੀ ਆ ਉਹ ਵੀ ਦਿੱਤੀ ਹੋਈ ਸੀ। ਲਓ ਜੀ, ਕਿਸਾਨ ਨੇ ਡਰਿੱਲ ਲਈ ਜੇ ਖੋਲ, ਤੇ ਡਰਿੱਲ ਬੰਦ ਕਰਕੇ ਹੁਣ ਇਹਨੇ ਰੇੜੇ ਤੇ ਲੱਦ ਲੈਣੀ ਆ। ਤੇ ਉਧਰੋਂ ਜਿਹੜਾ ਹੈਗਾ ਮਸਜਿਦ ਦੇ ਵਿੱਚੋਂ ਨਮਾਜ਼ ਪੜ੍ਹਨ ਦੀ ਆਵਾਜ਼ ਵੀ ਤੁਹਾਨੂੰ ਮੱਠੀ ਮੱਠੀ ਸੁਣਾਈ ਦਿੰਦੀ ਹੋਵੇਗੀ। ਕਿੰਨਾ ਸੋਹਣਾ ਦ੍ਰਿਸ਼ ਆ ਪੰਜਾਬ ਦਾ। ਕਿਤੇ ਗੁਰਦੁਆਰਿਆਂ 'ਚੋਂ ਸਾਡੇ ਪਾਠੀ ਸਾਹਿਬਾਨ ਬੋਲਦੇ ਨੇ, ਕਿਤੇ ਮੰਦਰਾਂ ਦੀ ਆਵਾਜ਼ ਆਉਂਦੀ ਆ, ਕਿਤੇ ਮਸਜਿਦਾਂ ਦੇ ਵਿੱਚੋਂ ਮੌਲਵੀ ਸਾਹਿਬ ਜਿਹੜਾ ਉਹ ਬੋਲ ਰਹੇ ਹੁੰਦੇ ਨੇ। ਤਾਂ ਇਹਨੇ ਹੁਣ ਰੇੜੇ ਤੇ ਲੱਦ ਲੈਣਾ ਤੇ ਫਿਰ ਪਾ ਲੈਣਾ ਸੁਹਾਗਾ। ਡਰਿੱਲ ਦੇ ਅਗਲੇ ਬੰਨੇ ਜਿਹੜੀ ਆ ਲੱਕੜ ਇਹਨੇ ਫੜੀ ਹੋਈ ਆ, ਇਹਨੂੰ ਬੇਲ ਕਹਿੰਦੇ ਆ। ਤੇ ਇਵੇਂ ਹਲ ਦਾ ਫਾਲਾ ਹੁੰਦਾ ਪਿੱਛੇ, ਤੇ ਉਹਦੀ ਬੇਲ ਜਿਹੜੀ ਆ ਉਹ ਅੱਗੇ ਪੰਜਾਲੀ ਦੇ ਵਿੱਚ ਫਸਾ ਕੇ ਤੇ ਉਹਨੂੰ ਬੰਨ੍ਹ ਦਿੱਤਾ ਜਾਂਦਾ ਰੱਸਿਆਂ ਦੇ ਨਾਲ। ਲਓ ਜੀ, ਇਹ ਸੁਹਾਗਾ ਹੈ, ਛੋਟਾ ਸੁਹਾਗਾ ਜਿਹੜਾ ਹੈਗਾ ਉਹ ਬਲਦਾਂ ਦੇ ਪਿੱਛੇ ਪਾ ਕੇ ਕਿਸਾਨ ਜਿਹੜੇ ਆ ਉਹ ਸੁਹਾਗਾ ਫਿਰਦੇ ਹੁੰਦੇ ਸੀ। ਇਹ ਪੰਜਾਲੀ ਬਲਦਾਂ ਨੂੰ ਪਾਈ ਹੋਈ ਆ, ਮੈਂ ਅਗਲੇ ਸਿਰੇ ਤੋਂ ਵੀ ਦਿਖਾਵਾਂਗਾ। ਤੇ ਇਹ ਹੁਣ ਰੱਸੇ ਪਾ ਕੇ 2 ਕੰਨੀਆਂ ਤੇ ਸੁਹਾਗੇ ਦੇ, ਆਹ ਦੇਖੋ ਇੰਝ ਰੱਸੇ ਪਾ ਕੇ ਇਹਨੂੰ ਬੰਨ੍ਹ ਦਿੱਤਾ ਜਾਂਦਾ ਸੀਗਾ। ਇਹ ਵਲ ਜਾਨੀ ਬਰਾਬਰ ਕਰਨ ਵਾਸਤੇ ਵਲ ਦਿੰਦੇ ਸੀ ਵੀ ਦੋਵੇਂ ਰੱਸੇ ਜਿਹੜੇ ਉਹ ਪ੍ਰੋਪਰ ਬਰਾਬਰ ਹੋ ਜਾਣ, ਤਾਂ ਕਿ ਵੱਧ ਘਾਟ ਜਿਹੜੀ ਹੈ ਨਾ ਉਹ ਨਾ ਹੋਵੇ। ਤਾਂ ਇਹ ਰੱਸੇ ਬਰਾਬਰ ਕਰਕੇ ਤੇ ਇਹ ਹੁਣ ਫੇਰ ਦੇਗਾ ਸੁਹਾਗਾ ਜਿਹੜੇ ਥਾਂ ਦੇ ਵਿੱਚ ਇਹਨੇ ਕਣਕ ਕੇਰੀ ਸੀ। ਤੇ ਆ ਜਾਓ ਤੁਸੀਂ ਅੱਗੇ ਦੇਖੋ। ਅੱਗੇ ਇਸ ਕਿਸਾਨ ਨਾਲ ਗੱਲ ਵੀ ਕਰਾਵਾਂਗੇ ਤੇ ਪੁੱਛਾਂਗੇ ਇਹਨੂੰ ਕਿ ਇੱਕ ਦਿਨ ਵਿੱਚ ਇਹਦੇ ਬਲਦ ਕਿੰਨੀ ਥਾਂ ਵਾਹ ਦਿੰਦੇ ਨੇ ਤੇ ਬਲਦਾਂ ਨੂੰ ਖਵਾਉਂਦਾ ਕੀ ਆ। ਉਹ ਸਾਰੀਆਂ ਗੱਲਾਂ ਅਖੀਰ ਤੇ ਹੋਣਗੀਆਂ। ਨਾਲ ਨਾਲ ਜੁੜੇ ਰਿਹਾ ਕਰੋ ਤੇ ਸ਼ੇਅਰ ਕਰਦੇ ਰਿਹਾ ਕਰੋ ਮਿੱਤਰੋ। ਕਿੰਨੀਆਂ ਸੋਹਣੀਆਂ ਚੀਜ਼ਾਂ ਉਸ ਪੁਰਾਤਨ ਪੰਜਾਬ ਦੀਆਂ, ਉਹਨਾਂ ਬਜ਼ੁਰਗਾਂ ਦੀਆਂ ਗੱਲਾਂ ਤੁਹਾਡੇ ਨਾਲ ਮੈਂ ਕਰਵਾਉਣਾ ਵਾ। ਹਖਾਰ ਹੋ ਗਈ ਕਰਮਾਂ ਵਾਲਿਆ। ਕਿਸਾਨ ਹੁਣ ਜਿਹੜੀ ਕਣਕ ਬੀਜੀ ਸੀ ਉਹਦੇ ਉੱਤੇ ਸੁਹਾਗਾ ਮਾਰ ਰਿਹਾ, ਤੇ ਉਹਦੇ ਨਾਲ ਜਿਹੜੀ ਆ ਬਲਦਾਂ ਦੀ ਤੈਨੂੰ ਅੱਲਾ ਦਾ ਬੋਲੀ ਆ ਜਿਹਦੇ ਨਾਲ ਇਹਨਾਂ ਨੂੰ ਅੱਗੇ ਪਿੱਛੇ ਕਰਦੇ ਆ, ਉਹ ਨਾਲ ਨਾਲ ਉਹ ਬੋਲੀ ਵੀ ਬੋਲਦੇ ਆ। ਤਖਤ ਬਣੇ ਤਹਾਂ ਬੰਨੇ, ਤੈਨੂੰ ਅੱਲਾ ਦਾ ਆਸਰਾ ਤਹਾਂ। ਦੇਖੋ ਕਿਵੇਂ ਕਿਸਾਨ ਦੀ ਬੋਲੀ ਜਿਹੜੀ ਆ ਉਹ ਪਸ਼ੂ ਸਮਝ ਜਾਂਦੇ ਆ। ਹਟ ਰੇ, ਹਟ ਪੁੱਤ ਹਟ।
ਉਹ ਜਿਵੇਂ ਕਹਿੰਦੇ ਨਾ ਅੱਜ ਰੋ ਰਿਹਾ ਪੰਜਾਬ ਧਾਹਾਂ ਮਾਰ ਬੇਲੀਆ, ਮੁੱਕ ਗਈ ਤਰਿੰਜਣਾ ਚੋਂ ਚਰਖੇ ਦੀ ਘੂਕ, ਉਵੇਂ ਮੁੱਕੀ ਜਾਂਦਾ ਦਿਲਾਂ ਚੋਂ ਪਿਆਰ ਵੇਲੀਆ। ਸਾਈਡ ਤੇ ਜਾ, ਸਾਈਡ ਤੇ। ਪਸ਼ੂਆਂ ਦੇ ਨਾਲ ਜਿਹੜੀ ਵਾਹੀ ਆ ਉਰੇ ਪੁੱਤ ਕਿੰਨੀ ਔਖੀ ਹੁੰਦੀ ਸੀ, ਕਿਸ ਤਰੀਕੇ ਦੇ ਨਾਲ ਕਿਸਾਨ ਸਵੇਰੇ ਉੱਠ ਕੇ ਜਾ ਕੇ ਬਲਦਾਂ ਨਾਲ ਉਰੇ ਰੱਖ, ਤੈਨੂੰ ਖੈਰ ਹੋ ਗਈ ਸੋਨੇ ਲਾਲ ਨੂੰ। ਸੀ ਉਸ ਤੋਂ ਬਾਅਦ ਪਾਣੀ ਦੇ ਕੋਈ ਪ੍ਰਬੰਧ ਨਹੀਂ ਸੀ ਹੁੰਦੇ, ਜਾਂ ਬਰਸਾਤਾਂ ਤੇ ਆਸਰਾ ਹੁੰਦਾ ਸੀ ਤੇ ਜਾਂ ਖੂਹਾਂ ਦਾ ਆਸਰਾ ਕਿਸਾਨੀ ਨੂੰ ਹੁੰਦਾ ਸੀਗਾ। ਅੱਜ ਕੱਲ ਮੋਟਰਾਂ ਵੀ ਆ ਗਈਆਂ, ਟਰੈਕਟਰ ਵੀ ਆ ਗਏ, ਕਿਸਾਨੀ ਸੌਖੀ ਹੋ ਗਈ ਆ। ਇਹ ਪੁਰਾਣੀ ਕਿਸਾਨੀ ਦਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੁਰਾਣੇ ਕਿਸਾਨ ਜਿਹੜੇ ਆ ਉਹ ਕਿੰਨੀ ਮਿਹਨਤ ਕਰਦੇ ਹੁੰਦੇ ਸੀਗੇ ਤੇ ਕਿੰਨੀ ਮਿਹਨਤ ਕਰਨ ਤੋਂ ਬਾਅਦ ਖੈਰ ਹੋ ਗਈ ਰੋਟੀ ਉਹਨਾਂ ਦੇ ਬੱਚਿਆਂ ਨੂੰ ਨਸੀਬ ਹੁੰਦੀ ਸੀ। ਆ ਰੱਖ ਲਾ, ਤੈਨੂੰ ਅੱਲਾ ਦਾ ਆਸਰਾ ਤਹਾਂ ਤੱਤਾ ਬਣੇ। ਸੋ ਇਹ ਆ ਉਹ ਪੁਰਾਣੀ ਖੇਤੀ ਕਰਨ ਦੇ ਤਰੀਕੇ ਜਿਹੜੇ ਤੁਹਾਨੂੰ ਅਸੀਂ ਦਿਖਾਏ ਆ। ਮੈਨੂੰ ਲੱਗਦਾ ਕਿ ਸਾਡਾ ਤੁਹਾਨੂੰ ਬਹੁਤ ਚੰਗਾ ਲੱਗਾ ਹੋਊਗਾ ਤੇ ਤੁਸੀਂ ਇਸ ਨੂੰ ਪੂਰਾ ਇੰਜੋਏ ਕੀਤਾ ਹੋਊਗਾ ਤੇ ਬੱਚਿਆਂ ਨੂੰ ਵੀ ਪਤਾ ਲੱਗਾ ਹੋਊਗਾ ਕਿ ਕਿਸਾਨ ਜਿਹੜੇ ਆ ਉਹ ਕਿਸ ਤਰੀਕੇ ਦੇ ਨਾਲ ਪੁਰਾਣੇ ਸਮਿਆਂ ਦੇ ਵਿੱਚ ਖੇਤੀ ਕਰਦੇ ਸੀ, ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ, ਤੇ ਕਿਵੇਂ ਉਹ ਕਣਕਾਂ ਬੀਜਦੇ ਸੀਗੇ। ਉਹ ਤੈਨੂੰ ਕਰਮਾਂ ਵਾਲਿਆ ਖੈਰ ਹੋ ਗਈ ਉਰੇ। ਕੱਲੀ ਕਣਕ ਹੀ ਨਹੀਂ, ਜਦੋਂ ਕਿਤੇ ਝੋਨੇ ਦੀ ਫਸਲ ਜਦੋਂ ਬੀਜੀ ਜਾਂਦੀ ਸੀ ਉਦੋਂ ਜਿਹੜਾ ਰਫੱਡ ਮਾਰੀਦਾ ਸੀ, ਕੱਦੂ ਕਰੀਦਾ ਸੀ, ਉਹ ਵੀ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਹੀ ਕਿਸਾਨ ਸੁਹਾਗਾ ਉਹਦੇ ਚ ਮਾਰਦੇ ਸੀ, ਹਲ ਮਾਰਦੇ ਸੀ। ਤੇ ਅੱਜ ਕਣਕ ਦੀ ਬਿਜਾਈ ਆ, ਸੋ ਤੁਸੀਂ ਦੇਖਿਆ ਕਰਮਾਂ ਵਾਲਿਆ ਤਹਾਂ ਉਹਨੇ ਆਪਣਾ ਸੁਹਾਗਾ ਜਿਹੜਾ ਫਾਈਨਲ ਕਰ ਲਿਆ। ਆ ਜਾ ਉਰੇ। ਕਿੰਨੇ ਸਬਰ ਦੇ ਨਾਲ ਦੇਖੋ ਤੁਸੀਂ ਪਸ਼ੂ ਜਿਹੜੇ ਆ ਉਹਨਾਂ ਨੂੰ ਪਤਾ ਹੈ ਕਿ ਸਾਰਾ ਕੰਮ ਮੁਕਾ ਕੇ ਹੀ ਸਾਨੂੰ ਜਿਹੜਾ ਹੈਗਾ ਵੇਲ ਮਿਲਣੀ ਆ, ਛੁੱਟੀ ਮਿਲਣੀ ਆ। ਤਾਂ ਇਹ ਕਿਸਾਨ ਜਿਹੜੇ ਆ ਇੱਕ ਵੱਖਰੀ ਕਿਸਮ ਦੀ ਖੁਰਾਕ ਵੀ ਇਹਨਾਂ ਨੂੰ ਦਿੰਦੇ ਆ। ਜਿਵੇਂ ਜਿਵੇਂ ਮੌਸਮ ਬਦਲਦਾ ਉਵੇਂ ਉਵੇਂ ਇਹਨਾਂ ਬਲਦਾਂ ਨੂੰ ਤੇਲ ਜਾਂ ਹੋਰ ਵੱਖਰੀਆਂ ਕੌੜੀਆਂ ਕਸੈਲੀਆਂ ਚੀਜ਼ਾਂ ਵੀ ਦਿੰਦੇ ਆ ਤਾਂ ਕਿ ਇਹਨਾਂ 'ਚ ਤਾਕਤ ਬਣੀ ਰਵੇ। ਹੁਣ ਕਰਦੇ ਕਿਸਾਨ ਨਾਲ ਗੱਲ ਤੇ ਆ ਜਾਓ, ਸੁਣੋ ਤੁਸੀਂ ਕਿਸਾਨ ਕੀ ਕਹਿੰਦਾ, ਕਿੰਨੀ ਇਹਨਾਂ ਤੋਂ ਆਮਦਨ ਆ ਤੇ ਕਿੰਨੀ ਪੈਲੀ ਵਾਹੁੰਦਾ। ਆ ਜਾਓ ਸੁਣੋ। 45। ਅੱਛਾ, ਤੇ ਇਹਦੇ ਸਾਈਡਾਂ ਤੇ ਕਿੱਲੀਆਂ ਹੀ ਠੋਕੀਆਂ ਉਹਨਾਂ ਨੂੰ ਅਰਲੀਆਂ ਅਰਲੀ ਕਹਿੰਦੇ ਜੀ। ਹਾਂਜੀ। ਅੱਛਾ ਚਲੋ ਲਾ ਬਸ ਖੋਲ ਲਓ ਤੁਸੀਂ। ਅੱਲਾ ਵਾਰਸ। ਤੇ ਸਾਰੇ ਦਿਨ ਚ ਕਿਸਾਨ ਜੇ ਹਲ ਵਾਵੇ ਤੇ ਕਿੰਨੀ ਪੈਲੀ ਵਾਹ ਲੈਂਦਾ? ਆ ਡਰਿਲ ਦਾ ਕਿ ਜਾਂ ਆਪਣਾ ਇਕੱਲਾ ਹਲ ਕਿੱਲਾ ਬਾਹ ਲੈਂਦਾ ਬੰਦਾ। 1 ਕਿੱਲਾ ਵਗ ਜਾਂਦਾ? ਹਾਂਜੀ, ਕਿੱਲਾ ਬਾਹ ਕੇ ਸੁਹਾਗ ਲੈਂਦਾ। ਤੇ ਪਸ਼ੂ ਥੱਕਦੇ ਨਹੀਂ ਜੀ? ਥੱਕਦੇ ਇਹਨਾਂ ਨੂੰ ਗੁਜਾਬ ਵੀ ਪੂਰੀ ਦੇਣੀ ਪੈਂਦੀ ਹੈ ਨਾ। ਅੱਛਾ ਜੀ। ਹਾਂਜੀ। ਤੇ ਖੁਰਾਕ ਦੂਜੇ ਪਸ਼ੂਆਂ ਨੂੰ ਵੱਖਰੀ ਦਿੰਦੇ ਹੋ? ਹਾਂਜੀ, ਇਹਨਾਂ ਨੂੰ ਇਹ ਆਪਣਾ ਘੇ ਦੇਈਦਾ, ਵਿੱਚ ਹਾਲੋਂ ਪਾ ਕੇ ਤੇ ਕਾੜ ਕੇ ਗੁੜ ਪਾ ਕੇ ਦੇਈਦਾ। ਅੱਛਾ। ਹਾਂਜੀ। ਇਹ ਦੂਜੇ ਪਸ਼ੂਆਂ ਨੂੰ ਵੱਖਰਾ ਦਿੰਦੇ ਹੋ ਰਸਮ? ਹਾਂ, ਜੋ ਉਹਨਾਂ ਨੂੰ ਦੂਸਰਾ ਉਹਦੀ ਮੰਮਣੀ ਹੁੰਦੀ ਆ ਜਾਂ ਆਪਣਾ ਖਾਲ ਬੰਡਾ ਜੇ ਉਹ। ਤੇ ਤੁਸੀਂ ਇਹਨਾਂ ਨਾਲ ਕਿੰਨੀ ਥਾਂ ਵਾਹੁੰਦੇ ਹੋ ਹਰ ਸਾਲ? ਹਰ ਸਾਲ ਤਾਂ ਮਾਸ਼ਾਅੱਲਾ ਇਹਨਾਂ ਦਾ ਅਸੀਂ ਤਾਂ ਕਿੱਲਿਆਂ ਦੇ ਕਿੱਲੇ ਘੇਰ ਲਈ ਦੇ ਕਣਕ ਦੇ। ਅੱਛਾ ਜੀ। ਅੱਜ ਵੀ 6-7 ਕਨਾਲ ਥਾਂ ਘੇਰਿਆ, ਉਹਦਾ ਕਿੱਲਾ ਵੀ ਘੇਰ ਲਈਦਾ, 2 ਕਿੱਲੇ ਵੀ ਕੱਢ ਲਈਦੇ ਇੱਕ ਜਗ੍ਹਾ ਹੋਵੇ ਤਾਂ। ਅੱਛਾ, ਕਿਰਾਏ ਤੇ ਕਰਦੇ ਹੋ ਕਿ ਆਪਦੀ ਵਾਹੁੰਦੇ ਹੋ? ਆਪਣੀ ਵੀ ਵਾਹੁੰਦੇ ਆ ਤੇ ਕਿਰਾਏ ਤੇ ਵੀ ਕਰਦੇ ਆ। ਕਿਰਾਇਆ ਕੀ ਰੇਟ ਲੈਂਦੇ ਹੋ ਕਿੱਲਾ ਜੇ ਵਾਹੁੰਦੇ ਹੋ ਤਾਂ ਬੀਜਦੇ ਹੋ ਤਾਂ? ਕਿੱਲੇ ਦੀ 1000 ਰੁਪਇਆ, ਆਪਣਾ ਵਿਗੇ ਦੀ 1000 ਰੁਪਇਆ ਚੱਲਦੀ ਹੈ ਟਰੈਕਟਰ ਵਾਲੀ ਵਾਹੀ ਆ। ਵਾਹੀ? ਹਾਂਜੀ। ਤੇ ਬਿਜਾਈ ਜਿਹੜੀ ਇਹਦੀ ਹੈਗੀ ਆ ਆਪਣਾ 3000 ਰੁਪਇਆ। 3000 ਕਿੱਲੇ ਦਾ। ਅੱਛਾ ਬਮਾਏ ਸੁਹਾਗਾ ਵਿੱਚ ਹੀ। ਅੱਛਾ, ਨਾਲ ਕਿਰਾਇਆ ਵੀ ਕਰ ਲੈਂਦੇ ਹੋ? ਨਾਲ ਕਿਰਾਏ ਦਾ ਆ ਵੀ ਕਿਰਾਏ ਦਾ ਕੀਤਾ। ਅੱਛਾ, ਇਹ ਵੀ ਕਿਰਾਏ ਦਾ ਸੀ? ਇਹ ਵੀ ਕਿਰਾਏ ਦਾ। ਚਲੋ ਠੀਕ ਹੈ ਜੀ, ਥੈਂਕ ਯੂ। ਆਪਣੀ ਜਾਤੀ ਜ਼ਮੀਨ ਕੋਈ ਨਹੀਂ ਹੈਗੀ। ਅੱਛਾ। ਮਿਹਨਤ ਆਪਣੀ ਕਰਦੇ ਪਏ। ਮਿਹਨਤ ਕਰਦੇ ਹੋ ਤੁਸੀਂ? ਮਿਹਨਤ ਕਰਦੇ। ਚਲੋ ਵਧੀਆ। ਟਰੈਕਟਰ ਆ ਗਏ ਤੇ ਟਰੈਕਟਰਾਂ ਨਾਲ ਤੁਹਾਨੂੰ ਫਰਕ ਨਹੀਂ ਪਿਆ? ਫਿਰ ਟਰੈਕਟਰ ਆਪਦਾ ਕੰਮ ਕਰਨ ਲੱਗ ਗਏ ਤੇ ਇਹਨਾਂ ਨੂੰ ਕੰਮ ਘੱਟ ਨਹੀਂ ਗਿਆ ਇਹਨਾਂ ਦਾ? ਇਹਨਾਂ ਦਾ ਕੰਮ ਬਹੁਤ ਆ ਜੇ ਕਰਨਾ ਹੋਵੇ ਤਾਂ। ਇਹ ਮੁੱਕਦਾ ਹੀ ਨਹੀਂ। ਲੋਕੀ ਇੱਥੇ ਜਰਾ ਪੈਸੇ ਤਾਂ ਥੋੜੇ ਨਾ ਫਿਰ ਗੇੜੇ ਉਨੇ ਲਵਾਉਂਦੇ ਜਿੰਨੇ ਮਾਂ ਜਿਹੜੇ ਡਰੇਲ ਦੇ ਹੁੰਦੇ ਆ। ਅੱਛਾ ਜੀ। ਇਸ ਕਰਕੇ ਥੋੜਾ ਜਿਹਾ ਕੰਮ ਘਟਾਇਆ। ਜਿਹੜਾ ਪੈਸੇ ਦੇਵੇ ਨਗਦ ਉਹਦਾ ਕਰ ਦਈਦਾ। ਕੁਛ ਨਹੀਂ ਚੱਲਦਾ ਬੰਦਾ। ਕਦੀ ਕਿਸਾਨ ਨੂੰ ਤੁਸੀਂ ਆਪਦੇ ਜਾਨਵਰਾਂ ਦੇ ਨਾਲ ਗੱਲਾਂ ਕਰਦੇ ਸੁਣਿਆ? ਜੇ ਨਹੀਂ ਸੁਣਿਆ ਤਾਂ ਅੱਜ ਸੁਣ ਲਓ। ਦੇਖੋ ਕਿਸਾਨ ਕਿਵੇਂ ਆਪਣੇ ਬਲਦਾਂ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦਾ। ਤੱਤਾ ਪੈਰ
ਉੱਪਰ ਉੱਪਰ ਹੇਠਾਂ ਹੇਠਾਂ ਇਹ ਕਿਵੇਂ ਗੱਲਾਂ ਕਰਦਾ ਤੇ ਕਿਵੇਂ ਸਮਝਦੇ ਨੇ, ਦੇਖੋ ਸਾਰੀ ਸਟੋਰੀ। ਲੈਲਪੁਰ ਦਾ ਨਾਂ ਜੱਗੇ ਜੱਟ ਨਾਲ ਜੁੜਿਆ, ਜੱਗੇ ਮਾਰਿਆ ਲੈਲਪੁਰ ਡਾਕਾ। ਅੱਜ ਤੁਹਾਨੂੰ ਫਿਰ ਲੈਲਪੁਰ ਲੈ ਕੇ ਆਏ ਆ। ਲਹਿੰਦੇ ਪੰਜਾਬ ਦੇ ਲੈਲਪੁਰ ਦਾ ਇਹ ਪਿੰਡ ਆ ਚੀਚਾ 254। ਚੀਚਾ ਪਿੰਡ ਫੈਸਲਾਬਾਦੋਂ ਤੁਰੀਏ ਤਾਂ ਉਕਾੜੇ ਤੇ ਸਮੁੰਦਰੀ ਨੂੰ ਜਿਹੜੀ ਸੜਕ ਜਾਂਦੀ ਆ ਉਹਦੇ ਬਿਲਕੁਲ ਉੱਪਰ ਆ। ਤਾਂ ਇਸ ਪਿੰਡ ਦੇ ਵਿੱਚ ਆਪਾਂ ਇਸ ਕਿਸਾਨ ਦੇ ਨਾਲ ਕਰਾਂਗੇ ਗੱਲਾਂ ਬਾਤਾਂ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਕਿਵੇਂ ਹੁੰਦੀ ਸੀ ਪੁਰਾਣੀ ਖੇਤੀ, ਨਾਲੇ ਕਣਕ ਬੀਜਾਂਗੇ ਤੇ ਫਿਰ ਮਾਰਾਂਗੇ ਸੁਹਾਗਾ। ਆਜੋ ਮੇਰੇ ਨਾਲ। ਸੁਣ ਕੁੱਕੜ ਦੀ ਬਾਂਗ ਨੂੰ ਜਾਗ ਪਏ ਕਿਰਸਾਨ, ਹੱਥੀਂ ਦੰਦਲ ਦਾਤੀਆਂ ਖੇਤਾਂ ਦੇ ਵੱਲ ਜਾਣ। ਚਿੜੀ ਚੂਕਦੀ ਟਹਿਣੀਏ ਨੈਣਾ ਵਿੱਚ ਖੁਮਾਰ, ਸਾਂ ਸਾਂ ਕਰਦੀ ਸਿਰਾਂ ਤੋਂ ਉੱਡ ਜਾਂਦੀ ਕੋਈ ਡਾਰ। ਅੱਜ ਦੇ ਤਕਨੀਕੀ ਯੁੱਗ ਦੇ ਵਿੱਚ ਕਿਸਾਨ ਟਰੈਕਟਰ ਲੈ ਕੇ ਸੈਂਕੜੇ ਏਕੜ ਪੈਲੀ ਵਾਹ ਕੇ ਸ਼ਾਮ ਨੂੰ ਘਰੇ ਆ ਜਾਂਦਾ ਹੈ, ਪਰ ਉਦੋਂ ਇੱਕ ਹੀ ਹਲ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਸਾਂ ਅੱਧਾ ਕਿੱਲਾ ਜ਼ਮੀਨ ਵਾਹੀ ਜਾਂਦੀ ਸੀ। ਆਜੋ ਦੇਖੋ ਤੁਸੀਂ ਕਿੰਨੇ ਪਿਆਰ ਦੇ ਨਾਲ ਕਿਸਾਨ ਬਲਦਾਂ ਨਾਲ ਗੱਲਾਂ ਕਰਦਾ ਹੈ। ਕਣਕ ਬੀਜਣ ਲਈ ਜ਼ਮੀਨ ਪਹਿਲਾਂ ਤਿਆਰ ਕੀਤੀ ਹੋਈ ਆ, ਤਾਂ ਡਰਿੱਲ ਦੇ ਨਾਲ 4 ਪੋਰੀਆਂ ਨੇ, 4 ਓਰਾਂ ਨੇ ਡਰਿੱਲ ਦੀਆਂ, ਉਹਦੇ ਨਾਲ ਕਣਕ ਬੀਜਦਾ ਪਿਆ ਵਾ। ਦੇਖੋ ਸਾਡੇ ਇਹ ਚੀਜ਼ਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ ਕਿਤੇ ਵੀ ਸਾਨੂੰ ਇਹ ਦੇਖਣ ਲਈ ਨਹੀਂ ਮਿਲਦਾ ਕਿ ਬਲਦਾਂ ਨਾਲ ਖੇਤੀ ਅੱਜ ਵੀ ਹੁੰਦੀ ਹੋਵੇ। ਤਾਂ ਡਰਿੱਲ ਤੋਂ ਬਾਅਦ ਕਣਕ ਕੇਰਨ ਤੋਂ ਬਾਅਦ ਸੁਹਾਗਾ ਫੇਰਿਆ ਜਾਊਗਾ। ਬਲਦਾਂ ਦੀ ਵਾਹੀ ਜਿਹੜੀ ਆ ਉਹ ਕਿੰਨੀ ਔਖੀ ਹੁੰਦੀ ਆ, ਜਿੱਥੇ ਪਸ਼ੂ ਔਖੇ ਹੁੰਦੇ ਉੱਥੇ ਨਾਲ ਕਿਸਾਨ ਨੂੰ ਵੀ ਜਿਹੜਾ ਹੈਗਾ ਪੂਰੀ ਮੁਸ਼ੱਕਤ ਕਰਨੀ ਪੈਂਦੀ ਆ। ਇਹ ਡਰਿੱਲ ਦੇ ਨਾਲ ਕਣਕ ਦੀ ਬਿਜਾਈ ਹੋ ਰਹੀ ਆ ਤੇ ਇਹ ਪਹਿਲਾਂ ਇਸੇ ਤਰੀਕੇ ਦੇ ਨਾਲ ਬਲਦਾਂ ਦੇ ਨਾਲ ਝੋਟਿਆਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ। ਤੇ ਜਿਹੜੇ ਕਿਸਾਨ ਆ ਉਹ ਸਵੇਰੇ ਤੜਕੇ ਉੱਠ ਕੇ ਕੁੱਕੜ ਦੀ ਬਾਂਗ ਦੇ ਨਾਲ ਕਿਸਾਨ ਉੱਠਦਾ ਸੀਗਾ ਤੇ ਆਪਣੇ ਖੇਤਾਂ 'ਚ ਜਾ ਕੇ ਵਾਹੀ ਕਰਦਾ ਸੀਗਾ। ਸੋ ਇਹ ਵੇਖੋ ਤੁਸੀਂ ਅੱਜ ਵੀ ਬੜੇ ਸਮਿਆਂ ਬਾਅਦ ਅੱਜ ਡਰਿੱਲ ਵੇਖਣ ਨੂੰ ਮਿਲੀ ਹੈ ਕਿ ਡਰਿੱਲ ਦੇ ਨਾਲ ਉਹ ਵੀ ਪਸ਼ੂਆਂ ਦੇ ਨਾਲ ਜਿਹੜੀ ਹੈਗੀ ਆ ਖੇਤੀ ਉਹ ਕਿਸਾਨ ਕਰ ਰਹੇ ਆ। ਕਿਸਾਨ ਆਪਣੇ ਪਸ਼ੂਆਂ ਦੇ ਨਾਲ ਜਿਹੜੀਆਂ ਗੱਲਾਂ ਕਰ ਰਿਹਾ, ਜਿਹੜਾ ਉਹਨਾਂ ਨੂੰ ਇਸ਼ਾਰੇ ਕਰ ਰਿਹਾ, ਇਹ ਰਮਜ਼ਾਂ ਜਿਹੜੀਆਂ ਕਿਸਾਨ ਦੀਆਂ ਸਿਰਫ ਉਹਦੇ ਪਸ਼ੂ ਸਮਝ ਸਕਦੇ ਆ। ਜਿਵੇਂ ਤੱਤਾ ਤੱਤਾ, ਪੈਰ ਪੈਰ, ਹੇਠਾਂ ਹੇਠਾਂ ਕਹੀ ਜਾਂਦਾ, ਕਦੀ ਕਹਿੰਦਾ ਉੱਪਰ ਚੱਲ, ਵੱਟ ਵਾਲੇ ਪਾਸੇ ਨਹੀਂ ਜਾਣਾ, ਵੱਟ ਤੋਂ ਥੱਲੇ ਕਿਵੇਂ ਰਹਿਣਾ, ਸਿੱਧਾ ਤੁਰਨਾ, ਠੀਕ ਹੈ ਜੀ। ਉੱਪਰਲੇ ਦੇ ਇਸ਼ਾਰੇ ਵੱਖਰੇ ਆ, ਹੇਠਲੇ ਬਲਦ ਯਾਨੀ ਖੱਬੇ ਪਾਸੇ ਵਾਲੇ ਦੇ ਵੱਖਰੇ ਆ, ਸੱਜੇ ਪਾਸੇ ਵਾਲੇ ਦੇ ਇਸ਼ਾਰੇ ਵੱਖਰੇ ਆ। ਜਦੋਂ ਉਹਨੂੰ ਇਸ਼ਾਰਾ ਕਰਦਾ ਤਾਂ ਉਹ ਬਲਦ ਆਪਦੇ ਵਾਲੇ ਪਾਸੇ ਖਿੱਚਦਾ, ਜਦੋਂ ਹੇਠਲੇ ਨੂੰ ਇਸ਼ਾਰਾ ਕਰਦਾ ਤਾਂ ਹੇਠਲਾ ਬਲਦ ਆਪਦੇ ਵਾਲੇ ਪਾਸੇ ਖਿੱਚਦਾ ਤੇ ਪਰਲਾ ਘੁੰਮ ਕੇ ਗੇੜਾ ਲੈ ਆਉਂਦਾ। ਪਰਲੇ ਬਲਦ ਨੂੰ ਉੱਪਰ ਵਾਲਾ, ਉੱਤੇ ਵਾਲਾ ਬਲਦ ਕਹਿੰਦੇ। ਜਿਹੜਾ ਤਗੜਾ ਬਲਦ ਹੁੰਦਾ ਜਾਂ ਸਿਆਣਾ ਬਲਦ ਹੁੰਦਾ ਉਹਨੂੰ ਉੱਤੇ ਵਾਲੇ ਪਾਸੇ ਲਾਉਂਦੇ ਆ, ਕਿਉਂਕਿ ਗੇੜਾ ਖੱਬੇ ਪਾਸੇ ਨੂੰ ਮੁੜਨਾ ਹੁੰਦਾ। ਇਸ ਕਰਕੇ ਸੱਜੇ ਪਾਸੇ ਜਿਹੜਾ ਬਲਦ ਲੱਗਦਾ ਉਹ ਤਗੜਾ ਬਲਦ ਜਿਹੜਾ ਹੁੰਦਾ ਜ਼ੋਰ 'ਚ ਉਹਨੂੰ ਲਾਉਂਦੇ ਆ। ਉਹਦਾ ਜ਼ੋਰ ਜ਼ਿਆਦਾ ਲੱਗਦਾ, ਜਦੋਂ ਉੱਤੋਂ ਦੀ ਘੁੰਮ ਕੇ ਆਉਂਦਾ ਉਹਨੂੰ ਘੇਰਾ ਵੀ ਜ਼ਿਆਦਾ ਪੈਂਦਾ, ਕਿਉਂਕਿ ਹੇਠਲੇ ਨੇ ਨਾਲ ਹੀ ਮੁੜ ਪੈਣਾ, ਉੱਪਰਲੇ ਨੇ ਉੱਪਰ ਦੀ ਘੁੰਮ ਕੇ ਉਹਨੂੰ ਘੇਰਾ ਵੀ ਜ਼ਿਆਦਾ ਪੈਣਾ। ਸੋ ਇਹ ਕਈ ਤਰ੍ਹਾਂ ਦੀਆਂ ਜਿਹੜੀਆਂ ਹੈਗੇ ਸੀ ਕੰਮਕਾਰ, ਜਾਂ ਕਈ ਤਰ੍ਹਾਂ ਦੇ ਇਹਨਾਂ ਨੂੰ ਪਸ਼ੂਆਂ ਨੂੰ ਬੁਲਾਉਣ ਦੇ, ਪਸ਼ੂਆਂ ਨੂੰ ਸਮਝਾਉਣ ਦੇ ਕਈ ਸ਼ਬਦ ਸੀ ਉਹਨਾਂ ਸਮੇਂ, ਜੋ ਸਾਰੇ ਹੁਣ ਗਵਾ ਚੁੱਕਿਆ। ਇਹ ਵੀਡੀਓ ਜਿਹੜੀ ਆ ਇਹ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਅਤੇ ਉਹਦੇ ਨਾਲ ਨਾਲ ਬਜ਼ੁਰਗਾਂ ਨੂੰ ਵੀ ਦਿਖਾਇਓ। ਆਪਦਾ ਪੁਰਾਣਾ ਪੰਜਾਬ ਦੇਖ ਕੇ ਉਹ ਖੁਸ਼ ਹੋਣਗੇ ਤੇ ਅੱਗੇ ਵੀ ਨਾਲ ਤੁਸੀਂ ਦੇਖੀ ਜਾਓ। ਅਖੀਰ ਤੇ ਆਪਾਂ ਇਸ ਵੀਰ ਨਾਲ ਗੱਲ ਵੀ ਕਰਾਂਗੇ ਕਿ ਇਹ ਦਿਹਾੜੀ 'ਚ ਕਿੰਨੀ ਪੈਲੀ ਵਾਹ ਲੈਂਦਾ, ਤਾਂ ਕੀ ਇਹ ਕਿਰਾਇਆ ਵੀ ਕਰਦਾ, ਜੇ ਕਿਰਾਇਆ ਕਰਦਾ ਤੇ ਉਹ ਕਿੰਨਾ ਆ, ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਬਸ ਤੁਸੀਂ ਮੇਰੇ ਨਾਲ ਜੁੜੇ ਰਹੋ ਅਖੀਰ ਤੱਕ। ਆਜੋ। ਜਿਵੇਂ ਹੁਣ ਦੇ ਤਕਨੀਕੀ ਯੁੱਗ ਦੇ ਵਿੱਚ ਡਰਿੱਲ ਨੂੰ ਉੱਚਾ ਨੀਵਾਂ ਕੀਤਾ ਜਾਂਦਾ ਹੈ, ਉਵੇਂ ਇਹ ਜਿਹੜੀਆਂ ਡਰਿੱਲਾਂ ਹੈ ਇਹਨਾਂ ਨੂੰ ਵੀ ਉੱਚਾ ਨੀਵਾਂ ਕਰਨ ਦੀ ਤਕਨੀਕ ਸੀ। ਕਿੰਨਾ ਕੁ ਫਾਲਾ ਤੁਸੀਂ ਥੱਲੇ, ਕਿੰਨੀ ਡੂੰਘੀ ਕਣਕ ਕੇਰਨੀ ਆ, ਕਿੰਨੀ ਉੱਚੀ ਰੱਖਣੀ ਆ, ਜ਼ਮੀਨ ਜ਼ਿਆਦਾ ਗਿੱਲੀ ਹੈ ਤਾਂ ਉੱਚੀ ਰੱਖਣੀ ਆ, ਜੇ ਵੱਤਰ ਘੱਟ ਆ ਤਾਂ ਡੂੰਘਾ ਫਾਲਾ ਜਾਣਾ ਚਾਹੀਦਾ। ਇਹਦੀ ਸੈਟਿੰਗ ਜਿਹੜੀ ਆ ਉਹ ਵੀ ਦਿੱਤੀ ਹੋਈ ਸੀ। ਲਓ ਜੀ, ਕਿਸਾਨ ਨੇ ਡਰਿੱਲ ਲਈ ਜੇ ਖੋਲ ਤੇ ਡਰਿੱਲ ਬੰਦ ਕਰਕੇ ਹੁਣ ਇਹਨੇ ਰੇੜੇ ਤੇ ਲੱਦ ਲੈਣੀ ਆ। ਤੇ ਉਧਰੋਂ ਜਿਹੜਾ ਹੈਗਾ ਮਸਜਿਦ ਦੇ ਵਿੱਚੋਂ ਨਮਾਜ਼ ਪੜ੍ਹਨ ਦੀ ਆਵਾਜ਼ ਵੀ ਤੁਹਾਨੂੰ ਮੱਠੀ ਮੱਠੀ ਸੁਣਾਈ ਦਿੰਦੀ ਹੋਵੇਗੀ। ਕਿੰਨਾ ਸੋਹਣਾ ਦ੍ਰਿਸ਼ ਆ ਪੰਜਾਬ ਦਾ। ਕਿਤੇ ਗੁਰਦੁਆਰਿਆਂ 'ਚੋਂ ਸਾਡੇ ਪਾਠੀ ਸਾਹਿਬਾਨ ਬੋਲਦੇ ਨੇ, ਕਿਤੇ ਮੰਦਰਾਂ ਦੀ ਆਵਾਜ਼ ਆਉਂਦੀ ਆ, ਕਿਤੇ ਮਸਜਿਦਾਂ ਦੇ ਵਿੱਚੋਂ ਮੌਲਵੀ ਸਾਹਿਬ ਜਿਹੜਾ ਉਹ ਬੋਲ ਰਹੇ ਹੁੰਦੇ ਨੇ। ਤਾਂ ਇਹਨੇ ਹੁਣ ਰੇੜੇ ਤੇ ਲੱਦ ਲੈਣਾ ਤੇ ਫਿਰ ਪਾ ਲੈਣਾ ਸੁਹਾਗਾ। ਡਰਿੱਲ ਦੇ ਅਗਲੇ ਬੰਨੇ ਜਿਹੜੀ ਆ ਲੱਕੜ ਇਹਨੇ ਫੜੀ ਹੋਈ ਆ, ਇਹਨੂੰ ਬੇਲ ਕਹਿੰਦੇ ਆ। ਤੇ ਇਵੇਂ ਹਲ ਦਾ ਫਾਲਾ ਹੁੰਦਾ ਪਿੱਛੇ, ਤੇ ਉਹਦੀ ਬੇਲ ਜਿਹੜੀ ਆ ਉਹ ਅੱਗੇ ਪੰਜਾਲੀ ਦੇ ਵਿੱਚ ਫਸਾ ਕੇ ਤੇ ਉਹਨੂੰ ਬੰਨ੍ਹ ਦਿੱਤਾ ਜਾਂਦਾ ਰੱਸਿਆਂ ਦੇ ਨਾਲ। ਲਓ ਜੀ, ਇਹ ਸੁਹਾਗਾ ਹੈ, ਛੋਟਾ ਸੁਹਾਗਾ ਜਿਹੜਾ ਹੈਗਾ ਉਹ ਬਲਦਾਂ ਦੇ ਪਿੱਛੇ ਪਾ ਕੇ ਕਿਸਾਨ ਜਿਹੜੇ ਆ
ਉਹ ਸੁਹਾਗਾ ਫੇਰਦੇ ਹੁੰਦੇ ਸੀ। ਇਹ ਪੰਜਾਲੀ ਬਲਦਾਂ ਨੂੰ ਪਾਈ ਹੋਈ ਆ, ਮੈਂ ਅਗਲੇ ਸਿਰੇ ਤੋਂ ਵੀ ਦਿਖਾਵਾਂਗਾ। ਤੇ ਇਹ ਹੁਣ ਰੱਸੇ ਪਾ ਕੇ 2 ਕੰਨੀਆਂ ਤੇ ਸੁਹਾਗੇ ਤੇ ਆਹ ਦੇਖੋ ਇੰਜ ਰੱਸੇ ਪਾ ਕੇ ਇਹਨੂੰ ਬੰਨ੍ਹ ਦਿੱਤਾ ਜਾਂਦਾ ਸੀਗਾ। ਇਹ ਵਲ ਜਾਨੀ ਬਰਾਬਰ ਕਰਨ ਵਾਸਤੇ ਵਲ ਦਿੰਦੇ ਸੀ ਵੀ ਦੋਵੇਂ ਰੱਸੇ ਜਿਹੜੇ ਉਹ ਪ੍ਰੋਪਰ ਬਰਾਬਰ ਹੋ ਜਾਣ, ਤਾਂ ਕਿ ਵੱਧ ਘਾਟ ਜਿਹੜੀ ਹੈ ਨਾ ਉਹ ਨਾ ਹੋਵੇ। ਤਾਂ ਇਹ ਰੱਸੇ ਬਰਾਬਰ ਕਰਕੇ ਤੇ ਇਹ ਹੁਣ ਫੇਰ ਦੇਗਾ ਸੁਹਾਗਾ ਜਿਹੜੇ ਥਾਂ ਦੇ ਵਿੱਚ ਇਹਨੇ ਕਣਕ ਕੇਰੀ ਸੀ। ਤੇ ਆਜੋ ਤੁਸੀਂ ਅੱਗੇ ਦੇਖੋ, ਅੱਗੇ ਇਸ ਕਿਸਾਨ ਨਾਲ ਗੱਲ ਵੀ ਕਰਾਵਾਂਗੇ ਤੇ ਪੁੱਛਾਂਗੇ ਇਹਨੂੰ ਕਿ ਇੱਕ ਦਿਨ ਵਿੱਚ ਇਹਦੇ ਬਲਦ ਕਿੰਨੀ ਥਾਂ ਵਾਹ ਦਿੰਦੇ ਨੇ ਤੇ ਬਲਦਾਂ ਨੂੰ ਖਵਾਉਂਦਾ ਕੀ ਆ। ਉਹ ਸਾਰੀਆਂ ਗੱਲਾਂ ਅਖੀਰ ਤੇ ਹੋਣਗੀਆਂ। ਨਾਲ ਨਾਲ ਜੁੜੇ ਰਿਹਾ ਕਰੋ ਤੇ ਸ਼ੇਅਰ ਕਰਦੇ ਰਿਹਾ ਕਰੋ ਮਿੱਤਰੋ। ਕਿੰਨੀਆਂ ਸੋਹਣੀਆਂ ਚੀਜ਼ਾਂ ਉਸ ਪੁਰਾਤਨ ਪੰਜਾਬ ਦੀਆਂ, ਉਹਨਾਂ ਬਜ਼ੁਰਗਾਂ ਦੀਆਂ ਗੱਲਾਂ ਤੁਹਾਡੇ ਨਾਲ ਮੈਂ ਕਰਵਾਉਣਾ ਵਾ। ਤੱਤਾ ਬਣੇ ਅਖਾਰ ਹੋ ਗਈ ਕਰਮਾਂ ਵਾਲਿਆ। ਕਿਸਾਨ ਹੁਣ ਜਿਹੜੀ ਕਣਕ ਬੀਜੀ ਸੀ ਉਹਦੇ ਉੱਤੇ ਸੁਹਾਗਾ ਮਾਰ ਰਿਹਾ ਤੇ ਉਹਦੇ ਨਾਲ ਜਿਹੜੀ ਆ ਬਲਦਾਂ ਤੈਨੂੰ ਦੀ ਅੱਲਾ ਦਾ ਬੋਲੀ ਆ ਜਿਹਦੇ ਨਾਲ ਇਹਨਾਂ ਨੂੰ ਅੱਗੇ ਪਿੱਛੇ ਕਰਦੇ ਆ, ਉਹ ਨਾਲ ਨਾਲ ਉਹ ਬੋਲੀ ਵੀ ਬੋਲਦੇ ਆ। ਤੱਤਾ ਬਣੇ ਤਹਾਂ ਬਣੇ ਤੈਨੂੰ ਅੱਲਾ ਦਾ ਆਸਰਾ ਤਹਾਂ। ਦੇਖੋ ਕਿਵੇਂ ਕਿਸਾਨ ਦੀ ਬੋਲੀ ਜਿਹੜੀ ਆ ਉਹ ਪਸ਼ੂ ਸਮਝ ਜਾਂਦੇ ਆ। ਹਟ ਰੇ ਹਟ ਬਤ ਹਟ। ਜਿਵੇਂ ਕਹਿੰਦੇ ਨਾ ਅੱਜ ਰੋ ਰਿਹਾ ਪੰਜਾਬ ਧਾਹਾਂ ਮਾਰ ਬੇਲੀਆ, ਮੁੱਕ ਗਈ ਤਰਿੰਜਣਾ ਚੋਂ ਚਰਖੇ ਦੀ ਘੂਕ, ਉਵੇਂ ਮੁੱਕੀ ਜਾਂਦਾ ਦਿਲਾਂ ਚੋਂ ਪਿਆਰ ਬੇਲੀਆ। ਸਾਈਡ ਤੇ ਹੋ ਜਾ, ਸਾਈਡ ਤੇ। ਪਸ਼ੂਆਂ ਦੇ ਨਾਲ ਜਿਹੜੀ ਵਾਹੀ ਆ ਹਟ ਹਟ ਉਰੇ ਪੁੱਤ ਕਿੰਨੀ ਔਖੀ ਹੁੰਦੀ ਸੀ। ਕਿਸ ਤਰੀਕੇ ਦੇ ਨਾਲ ਕਿਸਾਨ ਸਵੇਰੇ ਉੱਠ ਕੇ ਜਾ ਕੇ ਬਲਦਾਂ ਨਾਲ ਉਰੇ ਰੱਖ, ਤੈਨੂੰ ਖੈਰ ਹੋ ਗਈ ਸੋਹਣੇ ਲਾਲ ਨੂੰ। ਸੀ ਉਸ ਤੋਂ ਬਾਅਦ ਪਾਣੀ ਦੇ ਕੋਈ ਪ੍ਰਬੰਧ ਨਹੀਂ ਸੀ ਹੁੰਦੇ, ਜਾਂ ਬਰਸਾਤਾਂ ਤੇ ਆਸਰਾ ਹੁੰਦਾ ਸੀ ਤੇ ਜਾਂ ਖੂਹਾਂ ਦਾ ਆਸਰਾ ਕਿਸਾਨੀ ਨੂੰ ਹੁੰਦਾ ਸੀਗਾ। ਅੱਜ ਕੱਲ ਮੋਟਰਾਂ ਵੀ ਆ ਗਈਆਂ, ਟਰੈਕਟਰ ਵੀ ਆ ਗਏ, ਕਿਸਾਨੀ ਸੌਖੀ ਹੋ ਗਈ ਆ। ਇਹ ਪੁਰਾਣੀ ਕਿਸਾਨੀ ਦਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੁਰਾਣੇ ਕਿਸਾਨ ਜਿਹੜੇ ਆ ਉਹ ਕਿੰਨੀ ਮਿਹਨਤ ਕਰਦੇ ਹੁੰਦੇ ਸੀਗੇ ਤੇ ਕਿੰਨੀ ਮਿਹਨਤ ਕਰਨ ਤੋਂ ਬਾਅਦ ਰੋਟੀ ਉਹਨਾਂ ਦੇ ਬੱਚਿਆਂ ਨੂੰ ਨਸੀਬ ਹੁੰਦੀ ਸੀ। ਆ ਰੱਖ ਲਾ, ਤੈਨੂੰ ਅੱਲਾ ਦਾ ਆਸਰਾ ਤਹਾਂ। ਤੱਤਾ ਬਣੇ। ਸੋ ਇਹ ਆ ਉਹ ਪੁਰਾਣੀ ਖੇਤੀ ਕਰਨ ਦੇ ਤਰੀਕੇ ਜਿਹੜੇ ਤੁਹਾਨੂੰ ਅਸੀਂ ਦਿਖਾਏ ਆ। ਮੈਨੂੰ ਲੱਗਦਾ ਕਿ ਸਾਡਾ ਤੁਹਾਨੂੰ ਬਹੁਤ ਚੰਗਾ ਲੱਗਾ ਹੋਊਗਾ ਤੇ ਤੁਸੀਂ ਇਸ ਨੂੰ ਪੂਰਾ ਇੰਜੋਏ ਕੀਤਾ ਹੋਊਗਾ ਤੇ ਬੱਚਿਆਂ ਨੂੰ ਵੀ ਪਤਾ ਲੱਗਾ ਹੋਊਗਾ ਕਿ ਕਿਸਾਨ ਜਿਹੜੇ ਆ ਉਹ ਕਿਸ ਤਰੀਕੇ ਦੇ ਨਾਲ ਪੁਰਾਣੇ ਸਮਿਆਂ ਦੇ ਵਿੱਚ ਖੇਤੀ ਕਰਦੇ ਸੀ, ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ, ਤੇ ਕਿਵੇਂ ਉਹ ਕਣਕਾਂ ਬੀਜਦੇ ਸੀਗੇ। ਤੈਨੂੰ ਕਰਮਾਂ ਵਾਲਿਆ ਖੈਰ ਹੋ ਗਈ ਉਰੇ। ਕੱਲੀ ਕਣਕ ਹੀ ਨਹੀਂ, ਜਦੋਂ ਕਿਤੇ ਝੋਨੇ ਦੀ ਫਸਲ ਜਦੋਂ ਬੀਜੀ ਜਾਂਦੀ ਸੀ ਉਦੋਂ ਜਿਹੜਾ ਰਫੱਡ ਮਾਰੀਦਾ ਸੀ, ਕੱਦੂ ਕਰੀਦਾ ਸੀ, ਉਹ ਵੀ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਹੀ ਕਿਸਾਨ ਸੁਹਾਗਾ ਉਹਦੇ ਚ ਮਾਰਦੇ ਸੀ, ਹਲ ਮਾਰਦੇ ਸੀ। ਤੇ ਅੱਜ ਕਣਕ ਦੀ ਬਿਜਾਈ ਆ, ਸੋ ਤੁਸੀਂ ਦੇਖਿਆ ਕਰਮਾਂ ਵਾਲਿਆ ਤਹਾਂ ਉਹਨੇ ਆਪਣਾ ਸੁਹਾਗਾ ਜਿਹੜਾ ਉਹ ਫਾਈਨਲ ਕਰ ਲਿਆ। ਆ ਜਾ ਉਰੇ। ਕਿੰਨੇ ਸਬਰ ਦੇ ਨਾਲ ਦੇਖੋ ਤੁਸੀਂ ਪਸ਼ੂ ਜਿਹੜੇ ਆ ਉਹਨਾਂ ਨੂੰ ਪਤਾ ਹੈ ਕਿ ਸਾਰਾ ਕੰਮ ਮੁਕਾ ਕੇ ਹੀ ਸਾਨੂੰ ਜਿਹੜਾ ਹੈਗਾ ਵੇਲ ਮਿਲਣੀ ਆ, ਛੁੱਟੀ ਮਿਲਣੀ ਆ। ਤਾਂ ਇਹ ਕਿਸਾਨ ਜਿਹੜੇ ਆ ਇੱਕ ਵੱਖਰੀ ਕਿਸਮ ਦੀ ਖੁਰਾਕ ਵੀ ਇਹਨਾਂ ਨੂੰ ਦਿੰਦੇ ਆ। ਜਿਵੇਂ ਜਿਵੇਂ ਮੌਸਮ ਬਦਲਦਾ ਉਵੇਂ ਉਵੇਂ ਇਹਨਾਂ ਬਲਦਾਂ ਨੂੰ ਤੇਲ ਜਾਂ ਹੋਰ ਵੱਖਰੀਆਂ ਕੌੜੀਆਂ ਕਸੈਲੀਆਂ ਚੀਜ਼ਾਂ ਵੀ ਦਿੰਦੇ ਆ ਤਾਂ ਕਿ ਇਹਨਾਂ 'ਚ ਤਾਕਤ ਬਣੀ ਰਵੇ। ਹੁਣ ਕਰਦੇ ਕਿਸਾਨ ਨਾਲ ਗੱਲ ਤੇ ਆ ਜਾਓ, ਸੁਣੋ ਤੁਸੀਂ ਕਿਸਾਨ ਕੀ ਕਹਿੰਦਾ ਹੈ, ਕਿੰਨੀ ਇਹਨਾਂ ਤੋਂ ਆਮਦਨ ਤੇ ਕਿੰਨੀ ਪੈਲੀ ਵਾਹੁੰਦਾ। ਆ ਜਾਓ ਸੁਣੋ। 45। ਅੱਛਾ, ਇਹਦੇ ਸਾਈਡਾਂ ਤੇ ਕਿੱਲੀਆਂ ਹੀ ਠੋਕੀਆਂ ਉਹਨਾਂ ਨੂੰ ਅਰਲੀਆਂ ਅਰਲੀ ਕਹਿੰਦੇ ਜੀ। ਹਾਂਜੀ। ਅੱਛਾ ਚਲੋ ਲਾ ਬਸ ਖੋਲ ਲਓ ਤੁਸੀਂ। ਅੱਲਾ ਵਾਰਸ। ਤੇ ਸਾਰੇ ਦਿਨ ਚ ਕਿਸਾਨ ਜੇ ਹਲ ਵਾਵੇ ਤੇ ਕਿੰਨੀ ਪੈਲੀ ਵਾਹ ਲੈਂਦਾ? ਆ ਡਰਿਲ ਦਾ ਕਿ ਜਾਂ ਨਹੀਂ ਇਕੱਲਾ ਹਲ ਕਿੱਲਾ ਬਾਲ ਲੈਂਦਾ ਬੰਦਾ। 1 ਕਿੱਲਾ ਵਗ ਜਾਂਦਾ? ਹਾਂਜੀ, ਕਿੱਲਾ ਬਾਹ ਕੇ ਸੁਹਾਗ ਲੈਂਦਾ। ਤੇ ਪਸ਼ੂ ਥੱਕਦੇ ਨਹੀਂ ਜੀ? ਥੱਕਦੇ, ਇਹਨਾਂ ਨੂੰ ਗੁਜਾਰ ਵੀ ਪੂਰੀ ਦੇਣੀ ਪੈਂਦੀ ਹੈ ਨਾ। ਅੱਛਾ ਜੀ। ਹਾਂਜੀ। ਤੇ ਖੁਰਾਕ ਦੂਜੇ ਪਸ਼ੂਆਂ ਨੂੰ ਵੱਖਰੀ ਦਿੰਦੇ ਹੋ? ਹਾਂਜੀ, ਇਹਨਾਂ ਨੂੰ ਇਹ ਆਪਣਾ ਘੇ ਦੇਈਦਾ, ਵਿੱਚ ਹਾਲੋਂ ਪਾ ਕੇ ਤੇ ਕਾੜ ਕੇ ਗੁੜ ਪਾ ਕੇ ਦੇਈਦਾ। ਅੱਛਾ। ਹਾਂਜੀ। ਇਹ ਦੂਜੇ ਪਸ਼ੂਆਂ ਨੂੰ ਵੱਖਰਾ ਦਿੰਦੇ ਹੋ ਰਸਮ? ਹਾਂ, ਜੋ ਉਹਨਾਂ ਨੂੰ ਦੂਸਰਾ ਉਹਦੀ ਮੰਮਣੀ ਹੁੰਦੀ ਆ ਜਾਂ ਆਪਣਾ ਖਾਲ ਬੰਡਾ ਜੇ ਉਹ। ਤੇ ਤੁਸੀਂ ਇਹਨਾਂ ਨਾਲ ਕਿੰਨੀ ਥਾਂ ਵਾਹੁੰਦੇ ਹੋ ਹਰ ਸਾਲ? ਹਰ ਸਾਲ ਤਾਂ ਮਾਸ਼ਾਅੱਲਾ ਇਹਨਾਂ ਦਾ ਅਸੀਂ ਤਾਂ ਕਿੱਲਿਆਂ ਦੇ ਕਿੱਲੇ ਘੇਰ ਲਈ ਦੇ ਕਣਕ ਦੇ। ਅੱਛਾ ਜੀ। ਅੱਜ ਵੀ 6-7 ਕਨਾਲਾਂ ਥਾਂ ਘੇਰਿਆ, ਉਹਦਾ ਕਿੱਲਾ ਵੀ ਘੇਰ ਲਈਦਾ, 2 ਕਿੱਲੇ ਵੀ ਕੱਢ ਲਈਦੇ ਇੱਕ ਜਗ੍ਹਾ ਹੋਵੇ ਤਾਂ। ਅੱਛਾ, ਕਿਰਾਏ ਤੇ ਕਰਦੇ ਹੋ ਕਿ ਆਪਦੀ ਵਾਹੁੰਦੇ ਹੋ? ਆਪਣੀ ਵੀ ਵਾਹੁੰਦੇ ਆ ਤੇ ਕਿਰਾਏ ਤੇ ਵੀ ਕਰਦੇ ਆ। ਕਿਰਾਇਆ ਕੀ ਰੇਟ ਲੈਂਦੇ ਹੋ ਕਿੱਲਾ ਜੇ ਵਾਹੁੰਦੇ ਹੋ ਤਾਂ ਬੀਜਦੇ ਹੋ ਤਾਂ? ਕਿੱਲੇ ਦੀ 1000 ਰੁਪਇਆ, ਆਪਣਾ ਵਿਗੇ ਦੀ 1000 ਰੁਪਇਆ ਚੱਲਦੀ ਹੈ। ਟਰੈਕਟਰ ਵਾਲੀ ਵਾਹੀ ਆ। ਵਾਹੀ? ਹਾਂਜੀ। ਤੇ ਬਿਜਾਈ? ਬਿਜਾਈ ਜਿਹੜੀ ਇਹਦੀ ਹੈਗੀ ਆ ਆਪਣਾ 3000 ਰੁਪਇਆ
3000 3000 ਕਿੱਲੇ ਦਾ। ਅੱਛਾ ਅੱਛਾ ਜੀ। ਬਮਾਏ ਸੁਹਾਗਾ ਵਿੱਚ ਹੀ ਅੱਛਾ ਨਾਲ ਕਿਰਾਇਆ ਵੀ ਕਰ ਲੈਂਦੇ ਹੋ? ਨਾਲ ਕਿਰਾਏ ਦਾ ਆ ਵੀ ਕਿਰਾਏ ਦਾ ਕੀਤਾ। ਅੱਛਾ ਇਹ ਵੀ ਕਿਰਾਏ ਦਾ ਸੀ? ਇਹ ਵੀ ਕਿਰਾਏ ਦਾ ਜੀ। ਚਲੋ ਠੀਕ ਹੈ ਜੀ, ਥੈਂਕ ਯੂ। ਤੇ ਆਪਣੀ ਜਾਤੀ ਜ਼ਮੀਨ ਕੋਈ ਨਹੀਂ ਹੈਗੀ, ਅੱਛਾ ਅੱਛਾ, ਮਿਹਨਤ ਆਪਣੀ ਕਰਦੇ ਪਏ, ਮਿਹਨਤ ਕਰਦੇ ਹੋ ਤੁਸੀਂ? ਮਿਹਨਤ ਕਰਦੇ ਪਏ। ਚਲੋ ਵਧੀਆ। ਟਰੈਕਟਰ ਆ ਗਏ ਤੇ ਟਰੈਕਟਰਾਂ ਨਾਲ ਤੁਹਾਨੂੰ ਫਰਕ ਨਹੀਂ ਪਿਆ? ਫਿਰ ਟਰੈਕਟਰ ਆਪਦਾ ਕੰਮ ਕਰਨ ਲੱਗ ਗਏ ਤੇ ਇਹਨਾਂ ਨੂੰ ਕੰਮ ਘਟ ਨਹੀਂ ਗਿਆ ਇਹਨਾਂ ਦਾ? ਇਹਨਾਂ ਦਾ ਕੰਮ ਬਹੁਤ ਆ ਜੇ ਕਰਨਾ ਹੋਵੇ ਤਾਂ, ਇਹ ਅੱਛਾ। ਮੁੱਕਦਾ ਹੀ ਨਹੀਂ। ਲੋਕੀ ਇੱਥੇ ਜਰਾ ਪੈਸੇ ਤੋਂ ਥੋੜੇ ਜਿਹੇ ਨਾ ਫਿਰ ਗੇੜੇ ਉਨੇ ਲਵਾਉਂਦੇ ਜਿੰਨੇ ਮਾਜ ਜਿਹੜੇ ਡਰੇਲ ਦੇ ਹੁੰਦੇ ਆ, ਅੱਛਾ ਜੀ। ਉਹ ਇਸ ਕਰਕੇ ਥੋੜਾ ਜਿਹਾ ਕੰਮ ਘਟਾਇਆ ਹੈ। ਜਿਹੜਾ ਪੈਸੇ ਦੇਵੇ ਨਗਦ ਉਹਦਾ ਕਰ ਦਈਦਾ। ਉਹ ਕੁਛ ਨਹੀਂ ਚੱਲਦਾ ਬੰਦਾ। ਕਦੀ ਕਿਸਾਨ ਨੂੰ ਤੁਸੀਂ ਆਪਦੇ ਜਾਨਵਰਾਂ ਦੇ ਨਾਲ ਗੱਲਾਂ ਕਰਦੇ ਸੁਣਿਆ? ਜੇ ਨਹੀਂ ਸੁਣਿਆ ਤਾਂ ਅੱਜ ਸੁਣ ਲਓ। ਦੇਖੋ ਕਿਸਾਨ ਕਿਵੇਂ ਆਪਣੇ ਬਲਦਾਂ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦਾ। ਤੱਤਾ ਤੱਤਾ, ਪੈਰ ਪੈਰ, ਹਟਿਆ ਉੱਪਰ ਉੱਪਰ, ਹੇਠਾਂ ਹੇਠਾਂ, ਇਹ ਕਿਵੇਂ ਗੱਲਾਂ ਕਰਦਾ ਤੇ ਕਿਵੇਂ ਸਮਝਦੇ ਨੇ। ਦੇਖੋ ਸਾਰੀ ਸਟੋਰੀ। ਲੈਲਪੁਰ ਦਾ ਨਾਂ ਜੱਗੇ ਜੱਟ ਨਾਲ ਜੁੜਿਆ। ਜੱਗੇ ਮਾਰਿਆ ਲੈਲਪੁਰ ਡਾਕਾ। ਅੱਜ ਤੁਹਾਨੂੰ ਫਿਰ ਲੈਲਪੁਰ ਲੈ ਕੇ ਆਏ ਆ। ਲਹਿੰਦੇ ਪੰਜਾਬ ਦੇ ਲੈਲਪੁਰ ਦਾ ਇਹ ਪਿੰਡ ਆ ਚੀਚਾ। ਚੀਚਾ 254। ਚੀਚਾ ਪਿੰਡ ਫੈਸਲਾਬਾਦੋਂ ਤੁਰੀਏ ਤਾਂ ਉਕਾੜੇ ਤੇ ਸਮੁੰਦਰੀ ਨੂੰ ਜਿਹੜੀ ਸੜਕ ਜਾਂਦੀ ਆ ਉਹਦੇ ਬਿਲਕੁਲ ਉੱਪਰ ਆ। ਤਾਂ ਇਸ ਪਿੰਡ ਦੇ ਵਿੱਚ ਆਪਾਂ ਇਸ ਕਿਸਾਨ ਦੇ ਨਾਲ ਕਰਾਂਗੇ ਗੱਲਾਂ ਬਾਤਾਂ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਕਿਵੇਂ ਹੁੰਦੀ ਸੀ ਪੁਰਾਣੀ ਖੇਤੀ। ਨਾਲੇ ਕਣਕ ਬੀਜਾਂਗੇ ਤੇ ਫਿਰ ਮਾਰਾਂਗੇ ਸੁਹਾਗਾ। ਆਜੋ ਮੇਰੇ ਨਾਲ। ਸੁਣ ਕੁੱਕੜ ਦੀ ਬਾਂਗ ਨੂੰ ਜਾਗ ਪਏ ਕਿਸਾਨ, ਹੱਥੀਂ ਦੰਦਲ ਦਾਤੀਆਂ ਖੇਤਾਂ ਦੇ ਵੱਲ ਜਾਣ। ਚਿੜੀ ਚੂਕਦੀ ਟਹਿਣੀਏ ਨੈਣਾ ਵਿੱਚ ਖੁਮਾਰ, ਸਾਂ ਸਾਂ ਕਰਦੀ ਸਿਰਾਂ ਤੋਂ ਉੱਡ ਜਾਂਦੀ ਕੋਈ ਡਾਰ। ਅੱਜ ਦੇ ਤਕਨੀਕੀ ਯੁੱਗ ਦੇ ਵਿੱਚ ਕਿਸਾਨ ਟਰੈਕਟਰ ਲੈ ਕੇ ਸੈਂਕੜੇ ਏਕੜ ਪੈਲੀ ਵਾਹ ਕੇ ਸ਼ਾਮ ਨੂੰ ਘਰੇ ਆ ਜਾਂਦਾ ਹੈ। ਪਰ ਉਦੋਂ ਇੱਕ ਹੀ ਹਲ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਸਾਂ ਅੱਧਾ ਕਿੱਲਾ ਜ਼ਮੀਨ ਵਾਹੀ ਜਾਂਦੀ ਸੀ। ਆਜੋ ਦੇਖੋ ਤੁਸੀਂ ਕਿੰਨੇ ਪਿਆਰ ਦੇ ਨਾਲ ਕਿਸਾਨ ਬਲਦਾਂ ਨਾਲ ਗੱਲਾਂ ਕਰਦਾ ਹੈ। ਕਣਕ ਬੀਜਣ ਲਈ ਜ਼ਮੀਨ ਪਹਿਲਾਂ ਤਿਆਰ ਕੀਤੀ ਹੋਈ ਆ। ਤਾਂ ਡਰਿੱਲ ਦੇ ਨਾਲ 4 ਪੋਰੀਆਂ ਨੇ, 4 ਔਰਾਂ ਨੇ ਡਰਿੱਲ ਦੀਆਂ, ਉਹਦੇ ਨਾਲ ਕਣਕ ਬੀਜਦਾ ਪਿਆ ਵਾ। ਦੇਖੋ ਸਾਡੇ ਇਹ ਚੀਜ਼ਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ ਕਿਤੇ ਵੀ ਸਾਨੂੰ ਇਹ ਦੇਖਣ ਲਈ ਨਹੀਂ ਮਿਲਦਾ ਕਿ ਬਲਦਾਂ ਨਾਲ ਖੇਤੀ ਅੱਜ ਵੀ ਹੁੰਦੀ ਹੋਵੇ। ਤਾਂ ਡਰਿੱਲ ਤੋਂ ਬਾਅਦ ਕਣਕ ਕਿਰਨ ਤੋਂ ਬਾਅਦ ਸੁਹਾਗਾ ਫੇਰਿਆ ਜਾਊਗਾ। ਬਲਦਾਂ ਦੀ ਵਾਹੀ ਜਿਹੜੀ ਆ ਉਹ ਕਿੰਨੀ ਔਖੀ ਹੁੰਦੀ ਆ। ਜਿੱਥੇ ਪਸ਼ੂ ਔਖੇ ਹੁੰਦੇ ਉੱਥੇ ਨਾਲ ਕਿਸਾਨ ਨੂੰ ਵੀ ਜਿਹੜਾ ਹੈਗਾ ਪੂਰੀ ਮੁਸ਼ੱਕਤ ਕਰਨੀ ਪੈਂਦੀ ਆ। ਇਹ ਡਰਿੱਲ ਦੇ ਨਾਲ ਕਣਕ ਦੀ ਬਿਜਾਈ ਹੋ ਰਹੀ ਆ ਤੇ ਇਹ ਪਹਿਲਾਂ ਇਸੇ ਤਰੀਕੇ ਦੇ ਨਾਲ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ। ਤੇ ਜਿਹੜੇ ਕਿਸਾਨ ਆ ਉਹ ਸਵੇਰੇ ਤੜਕੇ ਉੱਠ ਕੇ ਕੁੱਕੜ ਦੀ ਬਾਂਗ ਦੇ ਨਾਲ ਕਿਸਾਨ ਉੱਠਦਾ ਸੀਗਾ ਤੇ ਆਪਣੇ ਖੇਤਾਂ 'ਚ ਜਾ ਕੇ ਵਾਹੀ ਕਰਦਾ ਸੀਗਾ। ਸੋ ਇਹ ਵੇਖੋ ਤੁਸੀਂ ਅੱਜ ਵੀ ਬੜੇ ਸਮਿਆਂ ਬਾਅਦ ਅੱਜ ਡਰਿੱਲ ਵੇਖਣ ਨੂੰ ਮਿਲੀ ਹੈ ਕਿ ਡਰਿੱਲ ਦੇ ਨਾਲ ਉਹ ਵੀ ਪਸ਼ੂਆਂ ਦੇ ਨਾਲ ਜਿਹੜੀ ਹੈਗੀ ਆ ਖੇਤੀ ਉਹ ਕਿਸਾਨ ਕਰ ਰਹੇ ਆ। ਕਿਸਾਨ ਆਪਣੇ ਪਸ਼ੂਆਂ ਦੇ ਨਾਲ ਜਿਹੜੀਆਂ ਗੱਲਾਂ ਕਰ ਰਿਹਾ, ਜਿਹੜਾ ਉਹਨਾਂ ਨੂੰ ਇਸ਼ਾਰੇ ਕਰ ਰਿਹਾ, ਇਹ ਰਮਜ਼ਾਂ ਜਿਹੜੀਆਂ ਕਿਸਾਨ ਦੀਆਂ ਸਿਰਫ ਉਹਦੇ ਪਸ਼ੂ ਸਮਝ ਸਕਦੇ ਆ। ਜਿਵੇਂ ਤੱਤਾ ਤੱਤਾ, ਪੈਰ ਪੈਰ, ਹੇਠਾਂ ਹੇਠਾਂ ਕਹੀ ਜਾਂਦਾ, ਕਦੀ ਕਹਿੰਦਾ ਉੱਪਰ ਚੱਲ, ਵੱਟ ਵਾਲੇ ਪਾਸੇ ਨਹੀਂ ਜਾਣਾ, ਵੱਟ ਤੋਂ ਥੱਲੇ ਕਿਵੇਂ ਰਹਿਣਾ ਹੈ, ਸਿੱਧਾ ਤੁਰਨਾ ਹੈ। ਠੀਕ ਹੈ ਜੀ। ਉੱਪਰਲੇ ਦੇ ਇਸ਼ਾਰੇ ਵੱਖਰੇ ਆ, ਹੇਠਲੇ ਬਲਦ ਯਾਨੀ ਖੱਬੇ ਪਾਸੇ ਵਾਲੇ ਦੇ ਵੱਖਰੇ ਆ, ਸੱਜੇ ਪਾਸੇ ਵਾਲੇ ਦੇ ਇਸ਼ਾਰੇ ਵੱਖਰੇ ਆ। ਜਦੋਂ ਉਹਨੂੰ ਇਸ਼ਾਰਾ ਕਰਦਾ ਤਾਂ ਉਹ ਬਲਦ ਆਪਦੇ ਵਾਲੇ ਪਾਸੇ ਖਿੱਚਦਾ। ਜਦੋਂ ਹੇਠਲੇ ਨੂੰ ਇਸ਼ਾਰਾ ਕਰਦਾ ਤਾਂ ਹੇਠਲਾ ਬਲਦ ਆਪਦੇ ਵਾਲੇ ਪਾਸੇ ਖਿੱਚਦਾ ਤੇ ਪਰਲਾ ਘੁੰਮ ਕੇ ਗੇੜਾ ਲੈ ਆਉਂਦਾ। ਪਰਲੇ ਬਲਦ ਨੂੰ ਉੱਪਰ ਵਾਲਾ, ਉੱਤੇ ਵਾਲਾ ਬਲਦ ਕਹਿੰਦੇ। ਜਿਹੜਾ ਤਗੜਾ ਬਲਦ ਹੁੰਦਾ ਜਾਂ ਸਿਆਣਾ ਬਲਦ ਹੁੰਦਾ ਉਹਨੂੰ ਉੱਤੇ ਵਾਲੇ ਪਾਸੇ ਲਾਉਂਦੇ ਆ, ਕਿਉਂਕਿ ਗੇੜਾ ਖੱਬੇ ਪਾਸੇ ਨੂੰ ਮੁੜਨਾ ਹੁੰਦਾ। ਇਸ ਕਰਕੇ ਸੱਜੇ ਪਾਸੇ ਜਿਹੜਾ ਬਲਦ ਲੱਗਦਾ ਉਹ ਤਗੜਾ ਬਲਦ ਜਿਹੜਾ ਹੁੰਦਾ ਜ਼ੋਰ 'ਚ ਉਹਨੂੰ ਲਾਉਂਦੇ ਆ। ਉਹਦਾ ਜ਼ੋਰ ਜ਼ਿਆਦਾ ਲੱਗਦਾ। ਜਦੋਂ ਉੱਤੋਂ ਦੀ ਘੁੰਮ ਕੇ ਆਉਂਦਾ ਉਹਨੂੰ ਘੇਰਾ ਵੀ ਜ਼ਿਆਦਾ ਪੈਂਦਾ, ਕਿਉਂਕਿ ਹੇਠਲੇ ਨੇ ਨਾਲ ਹੀ ਮੁੜ ਪੈਣਾ, ਉੱਪਰਲੇ ਨੇ ਉੱਪਰ ਦੀ ਘੁੰਮ ਕੇ ਉਹਨੂੰ ਘੇਰਾ ਵੀ ਜ਼ਿਆਦਾ ਪੈਣਾ। ਸੋ ਇਹ ਕਈ ਤਰ੍ਹਾਂ ਦੀਆਂ ਜਿਹੜੀਆਂ ਹੈਗੇ ਸੀ ਕੰਮਕਾਰ, ਜਾਂ ਕਈ ਤਰ੍ਹਾਂ ਦੇ ਇਹਨਾਂ ਨੂੰ ਪਸ਼ੂਆਂ ਨੂੰ ਬੁਲਾਉਣ ਦੇ, ਪਸ਼ੂਆਂ ਨੂੰ ਸਮਝਾਉਣ ਦੇ ਕਈ ਸ਼ਬਦ ਸੀ ਉਹਨਾਂ ਸਮੇਂ, ਜੋ ਸਾਰੇ ਹੁਣ ਗਵਾ ਚੁੱਕਿਆ। ਇਹ ਵੀਡੀਓ ਜਿਹੜੀ ਆ ਇਹ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਅਤੇ ਉਹਦੇ ਨਾਲ ਨਾਲ ਬਜ਼ੁਰਗਾਂ ਨੂੰ ਵੀ ਦਿਖਾਇਓ। ਆਪਦਾ ਪੁਰਾਣਾ ਪੰਜਾਬ ਦੇਖ ਕੇ ਉਹ ਖੁਸ਼ ਹੋਣਗੇ ਤੇ ਅੱਗੇ ਵੀ ਨਾਲ ਤੁਸੀਂ ਦੇਖੀ ਜਾਓ। ਅਖੀਰ ਤੇ ਆਪਾਂ ਇਸ ਵੀਰ ਨਾਲ ਗੱਲ ਵੀ ਕਰਾਂਗੇ ਕਿ ਇਹ ਦਿਹਾੜੀ 'ਚ ਕਿੰਨੀ ਪੈਲੀ ਵਾਹ ਲੈਂਦਾ, ਤਾਂ ਕੀ ਇਹ ਕਿਰਾਇਆ ਵੀ ਕਰਦਾ, ਜੇ ਕਿਰਾਇਆ ਕਰਦਾ ਤੇ ਉਹ ਕਿੰਨਾ ਆ,
ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਬਸ ਤੁਸੀਂ ਮੇਰੇ ਨਾਲ ਜੁੜੇ ਰਹੋ ਅਖੀਰ ਤੱਕ। ਆਜੋ। ਆ ਜਿਵੇਂ ਹੁਣ ਦੇ ਤਕਨੀਕੀ ਯੁੱਗ ਦੇ ਵਿੱਚ ਡਰਿੱਲ ਨੂੰ ਉੱਚਾ ਨੀਵਾਂ ਕੀਤਾ ਜਾਂਦਾ ਹੈ, ਉਵੇਂ ਇਹ ਜਿਹੜੀਆਂ ਡਰਿੱਲਾਂ ਹੈ ਇਹਨਾਂ ਨੂੰ ਵੀ ਉੱਚਾ ਨੀਵਾਂ ਕਰਨ ਦੀ ਤਕਨੀਕ ਸੀ। ਕਿੰਨਾ ਕੁ ਫਾਲਾ ਤੁਸੀਂ ਥੱਲੇ, ਕਿੰਨੀ ਡੂੰਘੀ ਕਣਕ ਕੇਰਨੀ ਆ, ਕਿੰਨੀ ਉੱਚੀ ਰੱਖਣੀ ਆ, ਜ਼ਮੀਨ ਜ਼ਿਆਦਾ ਗਿੱਲੀ ਹੈ ਤਾਂ ਉੱਚੀ ਰੱਖਣੀ ਆ, ਜੇ ਜਵੱਤਰ ਘੱਟ ਆ ਤਾਂ ਡੂੰਘਾ ਫਾਲਾ ਜਾਣਾ ਚਾਹੀਦਾ। ਇਹਦੀ ਸੈਟਿੰਗ ਜਿਹੜੀ ਆ ਉਹ ਵੀ ਦਿੱਤੀ ਹੋਈ ਸੀ। ਲਓ ਜੀ, ਕਿਸਾਨ ਨੇ ਡਰਿੱਲ ਲਈ ਜੇ ਖੋਲ ਤੇ ਡਰਿੱਲ ਬੰਦ ਕਰਕੇ ਹੁਣ ਇਹਨੇ ਰੇੜੇ ਤੇ ਲੱਦ ਲੈਣੀ ਆ। ਤੇ ਉਧਰੋਂ ਜਿਹੜਾ ਹੈਗਾ ਮਸਜਿਦ ਦੇ ਵਿੱਚੋਂ ਨਮਾਜ਼ ਪੜ੍ਹਨ ਦੀ ਆਵਾਜ਼ ਵੀ ਤੁਹਾਨੂੰ ਮੱਠੀ ਮੱਠੀ ਸੁਣਾਈ ਦਿੰਦੀ ਹੋਵੇਗੀ। ਕਿੰਨਾ ਸੋਹਣਾ ਦ੍ਰਿਸ਼ ਆ ਪੰਜਾਬ ਦਾ। ਕਿਤੇ ਗੁਰਦੁਆਰਿਆਂ ਚੋਂ ਸਾਡੇ ਪਾਠੀ ਸਾਹਿਬਾਨ ਬੋਲਦੇ ਨੇ, ਕਿਤੇ ਮੰਦਰਾਂ ਦੀ ਆਵਾਜ਼ ਆਉਂਦੀ ਆ, ਕਿਤੇ ਮਸਜਿਦਾਂ ਦੇ ਵਿੱਚੋਂ ਮੌਲਵੀ ਸਾਹਿਬ ਜਿਹੜਾ ਉਹ ਬੋਲ ਰਹੇ ਹੁੰਦੇ ਨੇ। ਤਾਂ ਇਹਨੇ ਹੁਣ ਰੇੜੇ ਤੇ ਲੱਦ ਲੈਣਾ ਤੇ ਫਿਰ ਪਾ ਲੈਣਾ ਸੁਹਾਗਾ। ਡਰਿੱਲ ਦੇ ਅਗਲੇ ਬੰਨੇ ਜਿਹੜੀ ਆ ਲੱਕੜ ਇਹਨੇ ਫੜੀ ਹੋਈ ਆ, ਇਹਨੂੰ ਬੇਲ ਕਹਿੰਦੇ ਆ। ਤੇ ਇਵੇਂ ਹਲਦਾ ਫਾਲਾ ਹੁੰਦਾ ਪਿੱਛੇ, ਤੇ ਉਹਦੀ ਬੇਲ ਜਿਹੜੀ ਆ ਉਹ ਅੱਗੇ ਪੰਜਾਲੀ ਦੇ ਵਿੱਚ ਫਸਾ ਕੇ ਤੇ ਉਹਨੂੰ ਬੰਨ੍ਹ ਦਿੱਤਾ ਜਾਂਦਾ ਰੱਸਿਆਂ ਦੇ ਨਾਲ। ਲਓ ਜੀ, ਇਹ ਸੁਹਾਗਾ ਹੈ, ਛੋਟਾ ਸੁਹਾਗਾ ਜਿਹੜਾ ਹੈਗਾ ਉਹ ਬਲਦਾਂ ਦੇ ਪਿੱਛੇ ਪਾ ਕੇ ਕਿਸਾਨ ਜਿਹੜੇ ਆ ਉਹ ਸੁਹਾਗਾ ਫੇਰਦੇ ਹੁੰਦੇ ਸੀ। ਇਹ ਪੰਜਾਲੀ ਬਲਦਾਂ ਨੂੰ ਪਾਈ ਹੋਈ ਆ, ਮੈਂ ਅਗਲੇ ਸਿਰੇ ਤੋਂ ਵੀ ਦਿਖਾਵਾਂਗਾ। ਤੇ ਇਹ ਹੁਣ ਰੱਸੇ ਪਾ ਕੇ ਦੋ ਕੰਨੀਆਂ ਤੇ ਸੁਹਾਗੇ ਦੇ, ਆਹ ਦੇਖੋ ਇੰਜ ਰੱਸੇ ਪਾ ਕੇ ਇਹਨੂੰ ਬੰਨ੍ਹ ਦਿੱਤਾ ਜਾਂਦਾ ਸੀਗਾ। ਇਹ ਵਲ ਜਾਨੀ ਬਰਾਬਰ ਕਰਨ ਵਾਸਤੇ ਵਲ ਦਿੰਦੇ ਸੀ ਵੀ ਦੋਵੇਂ ਰੱਸੇ ਜਿਹੜੇ ਉਹ ਪ੍ਰੋਪਰ ਬਰਾਬਰ ਹੋ ਜਾਣ, ਤਾਂ ਕਿ ਵੱਧ ਘਾਟ ਜਿਹੜੀ ਹੈ ਨਾ ਉਹ ਨਾ ਹੋਵੇ। ਤਾਂ ਇਹ ਰੱਸੇ ਬਰਾਬਰ ਕਰਕੇ ਤੇ ਇਹ ਹੁਣ ਫੇਰ ਦੇਗਾ ਸੁਹਾਗਾ ਜਿਹੜੇ ਥਾਂ ਦੇ ਵਿੱਚ ਇਹਨੇ ਕਣਕ ਕੇਰੀ ਸੀ। ਤੇ ਆਜੋ ਤੁਸੀਂ ਅੱਗੇ ਦੇਖੋ। ਅੱਗੇ ਇਸ ਕਿਸਾਨ ਨਾਲ ਗੱਲ ਵੀ ਕਰਾਵਾਂਗੇ ਤੇ ਪੁੱਛਾਂਗੇ ਇਹਨੂੰ ਕਿ ਇੱਕ ਦਿਨ ਵਿੱਚ ਇਹਦੇ ਬਲਦ ਕਿੰਨੀ ਥਾਂ ਵਾਹ ਦਿੰਦੇ ਨੇ ਤੇ ਬਲਦਾਂ ਨੂੰ ਖਵਾਉਂਦਾ ਕੀ ਆ। ਉਹ ਸਾਰੀਆਂ ਗੱਲਾਂ ਅਖੀਰ ਤੇ ਹੋਣਗੀਆਂ। ਨਾਲ ਨਾਲ ਜੁੜੇ ਰਿਹਾ ਕਰੋ ਤੇ ਸ਼ੇਅਰ ਕਰਦੇ ਰਿਹਾ ਕਰੋ ਮਿੱਤਰੋ। ਕਿੰਨੀਆਂ ਸੋਹਣੀਆਂ ਚੀਜ਼ਾਂ ਉਸ ਪੁਰਾਤਨ ਪੰਜਾਬ ਦੀਆਂ, ਉਹਨਾਂ ਬਜ਼ੁਰਗਾਂ ਦੀਆਂ ਗੱਲਾਂ ਤੁਹਾਡੇ ਨਾਲ ਮੈਂ ਕਰਵਾਉਣਾ ਵਾ। ਬਣੇ ਅਖਾਰ ਹੋ ਗਈ ਕਰਮਾਂ ਵਾਲਿਆ। ਕਿਸਾਨ ਹੁਣ ਜਿਹੜੀ ਕਣਕ ਬੀਜੀ ਸੀ ਉਹਦੇ ਉੱਤੇ ਸੁਹਾਗਾ ਮਾਰ ਰਿਹਾ ਤੇ ਉਹਦੇ ਨਾਲ ਜਿਹੜੀ ਹੈ ਬਲਦਾਂ ਤੈਨੂੰ ਦੀ ਅੱਲਾ ਦਾ ਬੋਲੀ ਆ ਜਿਹਦੇ ਨਾਲ ਇਹਨਾਂ ਨੂੰ ਅੱਗੇ ਪਿੱਛੇ ਕਰਦੇ ਆ, ਉਹ ਨਾਲ ਨਾਲ ਉਹ ਬੋਲੀ ਬੋਲਦੇ ਆ। ਬਣੇ ਤਹਾਂ ਬਣੇ ਤੈਨੂੰ ਅੱਲਾ ਦਾ ਆਸਰਾ ਤਹਾਂ। ਦੇਖੋ ਕਿਵੇਂ ਕਿਸਾਨ ਦੀ ਬੋਲੀ ਜਿਹੜੀ ਆ ਉਹ ਪਸ਼ੂ ਸਮਝ ਜਾਂਦੇ ਆ। ਹਟ ਰੇ ਹਟ ਪੁੱਤ ਹਟ। ਜਿਵੇਂ ਕਹਿੰਦੇ ਨਾ, ਅੱਜ ਰੋ ਰਿਹਾ ਪੰਜਾਬ ਤਾਹਾਂ ਮਾਰ ਬੇਲੀਆ, ਮੁੱਕ ਗਈ ਤਰੰਜਣਾ ਚੋਂ ਚਰਖੇ ਦੀ ਘੂਕ, ਉਵੇਂ ਮੁੱਕੀ ਜਾਂਦਾ ਦਿਲਾਂ ਚੋਂ ਪਿਆਰ ਬੇਲੀਆ। ਸਾਈਡ ਤੇ ਹੋ ਜਾ, ਸਾਈਡ ਤੇ। ਪਸ਼ੂਆਂ ਦੇ ਨਾਲ ਜਿਹੜੀ ਵਾਹੀ ਆ ਕਿੰਨੀ ਔਖੀ ਹੁੰਦੀ ਸੀ। ਕਿਸ ਤਰੀਕੇ ਦੇ ਨਾਲ ਕਿਸਾਨ ਸਵੇਰੇ ਉੱਠ ਕੇ ਜਾ ਕੇ ਬਲਦਾਂ ਨਾਲ ਆਪਣੇ ਰੱਖ ਤੈਨੂੰ ਖੈਰ ਹੋ ਗਈ ਸੋਹਣੇ ਲਾਲ ਨੂੰ ਸੀ। ਉਸ ਤੋਂ ਬਾਅਦ ਪਾਣੀ ਦੇ ਕੋਈ ਪ੍ਰਬੰਧ ਨਹੀਂ ਸੀ ਹੁੰਦੇ, ਜਾਂ ਬਰਸਾਤਾਂ ਤੇ ਆਸਰਾ ਹੁੰਦਾ ਸੀ ਤੇ ਜਾਂ ਖੂਹਾਂ ਦਾ ਆਸਰਾ ਕਿਸਾਨੀ ਨੂੰ ਹੁੰਦਾ ਸੀਗਾ। ਅੱਜ ਕੱਲ ਮੋਟਰਾਂ ਵੀ ਆ ਗਈਆਂ, ਟਰੈਕਟਰ ਵੀ ਆ ਗਏ, ਕਿਸਾਨੀ ਸੌਖੀ ਹੋ ਗਈ ਆ। ਇਹ ਪੁਰਾਣੀ ਕਿਸਾਨੀ ਦਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੁਰਾਣੇ ਕਿਸਾਨ ਜਿਹੜੇ ਆ ਉਹ ਕਿੰਨੀ ਮਿਹਨਤ ਕਰਦੇ ਹੁੰਦੇ ਸੀਗੇ ਤੇ ਕਿੰਨੀ ਮਿਹਨਤ ਕਰਨ ਤੋਂ ਬਾਅਦ ਰੋਟੀ ਉਹਨਾਂ ਦੇ ਬੱਚਿਆਂ ਨੂੰ ਨਸੀਬ ਹੁੰਦੀ ਸੀ। ਆ ਰੱਖ ਲਾ ਤੈਨੂੰ ਅੱਲਾ ਦਾ ਆਸਰਾ ਤਹਾਂ। ਤੱਤਾ ਬਣੇ। ਸੋ ਇਹ ਆ ਉਹ ਪੁਰਾਣੀ ਖੇਤੀ ਕਰਨ ਦੇ ਤਰੀਕੇ ਜਿਹੜੇ ਤੁਹਾਨੂੰ ਅਸੀਂ ਦਿਖਾਏ ਆ। ਮੈਨੂੰ ਲੱਗਦਾ ਕਿ ਸਾਡਾ ਤੁਹਾਨੂੰ ਬਹੁਤ ਚੰਗਾ ਲੱਗਾ ਹੋਊਗਾ ਤੇ ਤੁਸੀਂ ਇਸ ਨੂੰ ਪੂਰਾ ਇੰਜੋਏ ਕੀਤਾ ਹੋਊਗਾ ਤੇ ਬੱਚਿਆਂ ਨੂੰ ਵੀ ਪਤਾ ਲੱਗਾ ਹੋਊਗਾ ਕਿ ਕਿਸਾਨ ਜਿਹੜੇ ਆ ਉਹ ਕਿਸ ਤਰੀਕੇ ਦੇ ਨਾਲ ਪੁਰਾਣੇ ਸਮਿਆਂ ਦੇ ਵਿੱਚ ਖੇਤੀ ਕਰਦੇ ਸੀ, ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ, ਤੇ ਕਿਵੇਂ ਉਹ ਕਣਕਾਂ ਬੀਜਦੇ ਸੀਗੇ। ਤੈਨੂੰ ਕਰਮਾਂ ਵਾਲਿਆ ਖੈਰ ਹੋ ਗਈ ਉਰੇ। ਕੱਲੀ ਕਣਕ ਹੀ ਨਹੀਂ, ਜਦੋਂ ਕਿਤੇ ਝੋਨੇ ਦੀ ਫਸਲ ਜਦੋਂ ਬੀਜੀ ਜਾਂਦੀ ਸੀ ਉਦੋਂ ਜਿਹੜਾ ਰਫੱਡ ਮਾਰੀਦਾ ਸੀ, ਕੱਦੂ ਕਰੀਦਾ ਸੀ, ਉਹ ਵੀ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਹੀ ਕਿਸਾਨ ਸੁਹਾਗਾ ਉਹਦੇ ਚ ਮਾਰਦੇ ਸੀ, ਹਲ ਮਾਰਦੇ ਸੀ। ਤੇ ਅੱਜ ਕਣਕ ਦੀ ਬਿਜਾਈ ਆ, ਸੋ ਤੁਸੀਂ ਦੇਖਿਆ ਕਰਮਾਂ ਵਾਲਿਆ ਤਹਾਂ ਉਹਨੇ ਆਪਣਾ ਸੁਹਾਗਾ ਜਿਹੜਾ ਉਹ ਫਾਈਨਲ ਕਰ ਲਿਆ। ਆ ਜਾ ਉਰੇ। ਕਿੰਨੇ ਸਬਰ ਦੇ ਨਾਲ ਦੇਖੋ ਤੁਸੀਂ ਪਸ਼ੂ ਜਿਹੜੇ ਆ ਉਹਨਾਂ ਨੂੰ ਪਤਾ ਹੈ ਕਿ ਸਾਰਾ ਕੰਮ ਮੁਕਾ ਕੇ ਹੀ ਸਾਨੂੰ ਜਿਹੜਾ ਹੈਗਾ ਵੇਲ ਮਿਲਣੀ ਆ, ਛੁੱਟੀ ਮਿਲਣੀ ਆ। ਤਾਂ ਇਹ ਕਿਸਾਨ ਜਿਹੜੇ ਆ ਇੱਕ ਵੱਖਰੀ ਕਿਸਮ ਦੀ ਖੁਰਾਕ ਵੀ ਇਹਨਾਂ ਨੂੰ ਦਿੰਦੇ ਆ। ਜਿਵੇਂ ਜਿਵੇਂ ਮੌਸਮ ਬਦਲਦਾ ਉਵੇਂ ਉਵੇਂ ਇਹਨਾਂ ਬਲਦਾਂ ਨੂੰ ਤੇਲ ਜਾਂ ਹੋਰ ਵੱਖਰੀਆਂ ਵੱਖਰੀਆਂ ਕੌੜੀਆਂ ਕਸੈਲੀਆਂ ਚੀਜ਼ਾਂ ਵੀ ਦਿੰਦੇ ਆ ਤਾਂ ਕਿ ਇਹਨਾਂ 'ਚ ਤਾਕਤ ਬਣੀ ਰਵੇ। ਹੁਣ ਕਰਦੇ ਕਿਸਾਨ ਨਾਲ ਗੱਲ ਤੇ ਆ ਜਾਓ, ਸੁਣੋ ਤੁਸੀਂ ਕਿਸਾਨ ਕੀ ਕਹਿੰਦਾ, ਕਿੰਨੀ ਇਹਨਾਂ ਤੋਂ ਆਮਦਨ ਆ ਤੇ ਕਿੰਨੀ ਪੈਲੀ ਵਾਹੁੰਦਾ। ਆ ਜਾਓ ਸੁਣੋ। 45। ਅੱਛਾ, ਤੇ ਇਹਦੇ ਸਾਈਡਾਂ ਤੇ ਕਿੱਲੀਆਂ ਹੀ ਠੋਕੀਆਂ ਉਹਨਾਂ ਨੂੰ ਅਰਲੀਆਂ ਅਰਲੀ ਕਹਿੰਦੇ ਜੀ। ਹਾਂਜੀ। ਅੱਛਾ ਅੱਛਾ।
ਚਲੋ ਲਾ ਬਸ ਖੋਲ ਲਓ ਤੁਸੀਂ। ਅੱਲਾ ਵਾਰਸ ਤੇ ਸਾਰੇ ਦਿਨ ਚ ਕਿਸਾਨ ਜੇ ਹਲ ਵਾਵੇ ਹਾਂਜੀ। ਤੇ ਕਿੰਨੀ ਪੈਲੀ ਵਾਹ ਲੈਂਦਾ? ਆ ਡਰਿਲ ਦਾ ਕਿ ਜਾਂ ਨਹੀਂ ਆਪਣਾ ਇਕੱਲਾ ਹਲ? ਹਲ ਕਿੱਲਾ ਬਾਲ ਲੈਂਦਾ ਬੰਦਾ। 1 ਕਿੱਲਾ ਵਗ ਜਾਂਦਾ? ਹਾਂਜੀ, ਕਿੱਲਾ ਬਾਹ ਕੇ ਸੁਹਾਗ ਲੈਂਦਾ। ਤੇ ਪਸ਼ੂ ਥੱਕਦੇ ਨਹੀਂ ਜੀ? ਥੱਕਦਾ ਇਹਨਾਂ ਨੂੰ ਗੁਜਾਰ ਵੀ ਫਿਰ ਪੂਰੀ ਦੇਣੀ ਪੈਂਦੀ ਹੈ ਨਾ। ਅੱਛਾ ਜੀ। ਹਾਂਜੀ ਤੇ ਖੁਰਾਕ ਦੂਜੇ ਪਸ਼ੂਆਂ ਨੂੰ ਵੱਖਰੀ ਦਿੰਦੇ ਹੋ? ਹਾਂਜੀ, ਇਹਨਾਂ ਨੂੰ ਇਹ ਆਪਣਾ ਘੇ ਦੇਈਦਾ ਵਿੱਚ ਹਾਲੋਂ ਪਾ ਕੇ ਤੇ ਕਾੜ ਕੇ ਗੁੜ ਪਾ ਕੇ ਦੇਈਦਾ। ਅੱਛਾ, ਹਾਂਜੀ। ਇਹ ਦੂਜੇ ਪਸ਼ੂਆਂ ਨੂੰ ਵੱਖਰਾ ਦਿੰਦੇ ਹੋ ਰਸਮ? ਹਾਂ, ਜੋ ਉਹਨਾਂ ਨੂੰ ਦੂਸਰਾ ਉਹਦੀ ਮੰਮਣੀ ਹੁੰਦੀ ਆ ਜਾਂ ਆਪਣਾ ਖਾਲ ਬੰਡਾ ਜੇ ਉਹ। ਤੇ ਤੁਸੀਂ ਇਹਨਾਂ ਨਾਲ ਕਿੰਨੀ ਹੁਣ ਥਾਂ ਵਾਹੁੰਦੇ ਹੋ ਹਰ ਸਾਲ? ਹਰ ਸਾਲ ਤਾਂ ਮਾਸ਼ਾਅੱਲਾ ਇਹਨਾਂ ਦਾ ਅਸੀਂ ਤਾਂ ਕਿੱਲਿਆਂ ਦੇ ਕਿੱਲੇ ਘੇਰ ਲਈ ਦੇ ਕਣਕ ਦੇ। ਅੱਛਾ ਜੀ। ਅੱਜ ਵੀ 6-7 ਕਨਾਲ ਥਾਂ ਘੇਰਿਆ, ਉਹਦਾ ਕਿੱਲਾ ਵੀ ਘੇਰ ਲਈਦਾ, 2 ਕਿੱਲੇ ਵੀ ਕੱਢ ਲਈਦੇ ਇੱਕ ਜਗ੍ਹਾ ਹੋਵੇ ਤਾਂ। ਅੱਛਾ, ਕਿਰਾਏ ਤੇ ਕਰਦੇ ਹੋ ਕਿ ਆਪਦੀ ਵਾਹੁੰਦੇ ਹੋ? ਆਪਣੀ ਵੀ ਵਾਹੁੰਦੇ ਆ ਤੇ ਕਿਰਾਏ ਤੇ ਵੀ ਕਰਦੇ ਆ। ਕਿਰਾਇਆ ਕੀ ਰੇਟ ਲੈਂਦੇ ਹੋ ਕਿੱਲਾ ਜੇ ਵਾਹੁੰਦੇ ਹੋ ਤਾਂ ਬੀਜਦੇ ਹੋ ਤਾਂ? ਕਿੱਲੇ ਦੀ 1000 ਰੁਪਇਆ, ਆਪਣਾ ਵਿਗੇ ਦੀ 1000 ਰੁਪਇਆ ਚੱਲਦੀ ਹੈ ਟਰੈਕਟਰ ਵਾਲੀ ਵਾਹੀ ਆ। ਵਾਹੀ ਹਾਂਜੀ। ਤੇ ਬਿਜਾਈ? ਬਿਜਾਈ ਜਿਹੜੀ ਇਹਦੀ ਹੈਗੀ ਆ ਆਪਣਾ 3000 ਰੁਪਇਆ। 3000? 3000 ਕਿੱਲੇ ਦਾ। ਅੱਛਾ ਅੱਛਾ ਬਮਾਏ ਸੁਹਾਗਾ ਵਿੱਚ ਹੀ ਅੱਛਾ, ਨਾਲ ਕਿਰਾਇਆ ਵੀ ਕਰ ਲੈਂਦੇ ਹੋ? ਨਾਲ ਕਿਰਾਏ ਦਾ। ਆ ਵੀ ਕਿਰਾਏ ਦਾ ਕੀਤਾ। ਅੱਛਾ, ਇਹ ਵੀ ਕਿਰਾਏ ਦਾ ਸੀ? ਇਹ ਵੀ ਕਿਰਾਏ ਦਾ ਵੀ। ਚਲੋ ਠੀਕ ਹੈ ਜੀ, ਥੈਂਕ ਯੂ। ਆਪਣੀ ਜਾਤੀ ਜ਼ਮੀਨ ਕੋਈ ਨਹੀਂ ਹੈਗੀ। ਅੱਛਾ ਅੱਛਾ, ਮਿਹਨਤ ਆਪਣੀ ਕਰਦੇ ਪਏ। ਮਿਹਨਤ ਕਰਦੇ ਹੋ ਤੁਸੀਂ? ਮਿਹਨਤ ਕਰਦੇ ਪਏ। ਚਲੋ ਵਧੀਆ। ਟਰੈਕਟਰ ਆ ਗਏ ਤੇ ਟਰੈਕਟਰਾਂ ਨਾਲ ਤੁਹਾਨੂੰ ਫਰਕ ਨਹੀਂ ਪਿਆ? ਫਿਰ ਟਰੈਕਟਰ ਆਪਦਾ ਕੰਮ ਕਰਨ ਲੱਗ ਗਏ ਤੇ ਇਹਨਾਂ ਨੂੰ ਕੰਮ ਘੱਟ ਨਹੀਂ ਗਿਆ ਇਹਨਾਂ ਦਾ? ਇਹਨਾਂ ਦਾ ਕੰਮ ਬਹੁਤ ਆ ਜੇ ਕਰਨਾ ਹੋਵੇ ਤਾਂ। ਇਹ ਅੱਛਾ। ਮੁੱਕਦਾ ਹੀ ਨਹੀਂ। ਲੋਕੀ ਇੱਥੇ ਜਰਾ ਪੈਸੇ ਤੋਂ ਥੋੜੇ ਜਿਹੇ ਨਾ ਫਿਰ ਜਿਹੜੇ ਉਨੇ ਲਵਾਉਂਦੇ ਜਿੰਨੇ ਮਾਏ ਜਿਹੜੇ ਡਰਿਲ ਦੇ ਹੁੰਦੇ ਆ। ਅੱਛਾ ਜੀ। ਉਹ ਇਸ ਕਰਕੇ ਥੋੜਾ ਜਿਹਾ ਕੰਮ ਘਟਾਇਆ ਹੈ। ਜਿਹੜਾ ਪੈਸੇ ਦੇਵੇ ਨਗਦ ਉਹਦਾ ਕਰ ਦੀਦਾ। ਉਹ ਕੁਛ ਨਹੀਂ ਚੱਲਦਾ ਬੰਦਾ। ਕਦੀ ਕਿਸਾਨ ਨੂੰ ਤੁਸੀਂ ਆਪਦੇ ਜਾਨਵਰਾਂ ਦੇ ਨਾਲ ਗੱਲਾਂ ਕਰਦੇ ਸੁਣਿਆ? ਜੇ ਨਹੀਂ ਸੁਣਿਆ ਤਾਂ ਅੱਜ ਸੁਣ ਲਓ। ਦੇਖੋ ਕਿਸਾਨ ਕਿਵੇਂ ਆਪਣੇ ਬਲਦਾਂ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦਾ। ਤੱਤਾ ਤੱਤਾ, ਪੈਰ ਪੈਰ, ਹਟਿਆ ਉੱਪਰ ਉੱਪਰ, ਹੇਠਾਂ ਹੇਠਾਂ, ਇਹ ਕਿਵੇਂ ਗੱਲਾਂ ਕਰਦਾ ਤੇ ਕਿਵੇਂ ਸਮਝਦੇ ਨੇ। ਦੇਖੋ ਸਾਰੀ ਸਟੋਰੀ। ਲੈਲਪੁਰ ਦਾ ਨਾਂ ਜੱਗੇ ਜੱਟ ਨਾਲ ਜੁੜਿਆ। ਜੱਗੇ ਮਾਰਿਆ ਲੈਲਪੁਰ ਡਾਕਾ। ਅੱਜ ਤੁਹਾਨੂੰ ਫਿਰ ਲੈਲਪੁਰ ਲੈ ਕੇ ਆਏ ਆ। ਲਹਿੰਦੇ ਪੰਜਾਬ ਦੇ ਲੈਲਪੁਰ ਦਾ ਇਹ ਪਿੰਡ ਆ ਚੀਚਾ। ਚੀਚਾ 254। ਚੀਚਾ ਪਿੰਡ ਫੈਸਲਾਬਾਦੋਂ ਤੁਰੀਏ ਤਾਂ ਉਕਾੜੇ ਤੇ ਸਮੁੰਦਰੀ ਨੂੰ ਜਿਹੜੀ ਸੜਕ ਜਾਂਦੀ ਆ ਉਹਦੇ ਬਿਲਕੁਲ ਉੱਪਰ ਆ। ਤਾਂ ਇਸ ਪਿੰਡ ਦੇ ਵਿੱਚ ਆਪਾਂ ਇਸ ਕਿਸਾਨ ਦੇ ਨਾਲ ਕਰਾਂਗੇ ਗੱਲਾਂ ਬਾਤਾਂ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਕਿਵੇਂ ਹੁੰਦੀ ਸੀ ਪੁਰਾਣੀ ਖੇਤੀ। ਨਾਲੇ ਕਣਕ ਬੀਜਾਂਗੇ ਤੇ ਫਿਰ ਮਾਰਾਂਗੇ ਸੁਹਾਗਾ। ਆਜੋ ਮੇਰੇ ਨਾਲ। ਸੁਣ ਕੁੱਕੜ ਦੀ ਬਾਂਗ ਨੂੰ ਜਾਗ ਪਏ ਕਿਸਾਨ, ਹੱਥੀਂ ਦੰਦਲ ਦਾਤੀਆਂ ਖੇਤਾਂ ਦੇ ਵੱਲ ਜਾਣ। ਚਿੜੀ ਚੂਕਦੀ ਟਹਿਣੀਏ ਨੈਣਾ ਵਿੱਚ ਖੁਮਾਰ, ਸਾਂ ਸਾਂ ਕਰਦੀ ਸਿਰਾਂ ਤੋਂ ਉੱਡ ਜਾਂਦੀ ਕੋਈ ਡਾਰ। ਅੱਜ ਦੇ ਤਕਨੀਕੀ ਯੁੱਗ ਦੇ ਵਿੱਚ ਕਿਸਾਨ ਟਰੈਕਟਰ ਲੈ ਕੇ ਸੈਂਕੜੇ ਏਕੜ ਪੈਲੀ ਵਾਹ ਕੇ ਸ਼ਾਮ ਨੂੰ ਘਰੇ ਆ ਜਾਂਦਾ ਹੈ। ਪਰ ਉਦੋਂ ਇੱਕ ਹੀ ਹਲ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਸਾਂ ਅੱਧਾ ਕਿੱਲਾ ਜ਼ਮੀਨ ਵਾਹੀ ਜਾਂਦੀ ਸੀ। ਆਜੋ ਦੇਖੋ ਤੁਸੀਂ ਕਿੰਨੇ ਪਿਆਰ ਦੇ ਨਾਲ ਕਿਸਾਨ ਬਲਦਾਂ ਨਾਲ ਗੱਲਾਂ ਕਰਦਾ ਹੈ। ਕਣਕ ਬੀਜਣ ਲਈ ਜ਼ਮੀਨ ਪਹਿਲਾਂ ਤਿਆਰ ਕੀਤੀ ਹੋਈ ਆ। ਤਾਂ ਡਰਿਲ ਦੇ ਨਾਲ 4 ਪੋਰੀਆਂ ਨੇ, 4 ਓਰਾਂ ਨੇ ਡਰਿਲ ਦੀਆਂ, ਉਹਦੇ ਨਾਲ ਕਣਕ ਬੀਜਦਾ ਪਿਆ ਵਾ। ਦੇਖੋ ਸਾਡੇ ਇਹ ਚੀਜ਼ਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ ਕਿਤੇ ਵੀ ਸਾਨੂੰ ਇਹ ਦੇਖਣ ਲਈ ਨਹੀਂ ਮਿਲਦਾ ਕਿ ਬਲਦਾਂ ਨਾਲ ਖੇਤੀ ਅੱਜ ਵੀ ਹੁੰਦੀ ਹੋਵੇ। ਤਾਂ ਡਰਿਲ ਤੋਂ ਬਾਅਦ ਕਣਕ ਕੇਰਨ ਤੋਂ ਬਾਅਦ ਸੁਹਾਗਾ ਫੇਰਿਆ ਜਾਊਗਾ। ਬਲਦਾਂ ਦੀ ਵਾਹੀ ਜਿਹੜੀ ਆ ਉਹ ਕਿੰਨੀ ਔਖੀ ਹੁੰਦੀ ਆ। ਜਿੱਥੇ ਪਸ਼ੂ ਔਖੇ ਹੁੰਦੇ ਉੱਥੇ ਨਾਲ ਕਿਸਾਨ ਨੂੰ ਵੀ ਜਿਹੜਾ ਹੈਗਾ ਪੂਰੀ ਮੁਸ਼ੱਕਤ ਕਰਨੀ ਪੈਂਦੀ ਆ। ਇਹ ਡਰਿਲ ਦੇ ਨਾਲ ਕਣਕ ਦੀ ਬਿਜਾਈ ਹੋ ਰਹੀ ਆ ਤੇ ਇਹ ਪਹਿਲਾਂ ਇਸੇ ਤਰੀਕੇ ਦੇ ਨਾਲ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ। ਤੇ ਜਿਹੜੇ ਕਿਸਾਨ ਆ ਉਹ ਸਵੇਰੇ ਤੜਕੇ ਉੱਠ ਕੇ ਕੁੱਕੜ ਦੀ ਬਾਂਗ ਦੇ ਨਾਲ ਕਿਸਾਨ ਉੱਠਦਾ ਸੀਗਾ ਤੇ ਆਪਣੇ ਖੇਤਾਂ 'ਚ ਜਾ ਕੇ ਵਾਹੀ ਕਰਦਾ ਸੀਗਾ। ਸੋ ਇਹ ਵੇਖੋ ਤੁਸੀਂ ਅੱਜ ਵੀ ਬੜੇ ਸਮਿਆਂ ਬਾਅਦ ਅੱਜ ਡਰਿਲ ਵੇਖਣ ਨੂੰ ਮਿਲੀ ਆ ਕਿ ਡਰਿਲ ਦੇ ਨਾਲ ਉਹ ਵੀ ਪਸ਼ੂਆਂ ਦੇ ਨਾਲ ਜਿਹੜੀ ਹੈਗੀ ਆ ਖੇਤੀ ਉਹ ਕਿਸਾਨ ਕਰ ਰਹੇ ਆ। ਕਿਸਾਨ ਆਪਣੇ ਪਸ਼ੂਆਂ ਦੇ ਨਾਲ ਜਿਹੜੀਆਂ ਗੱਲਾਂ ਕਰ ਰਿਹਾ, ਜਿਹੜਾ ਉਹਨਾਂ ਨੂੰ ਇਸ਼ਾਰੇ ਕਰ ਰਿਹਾ, ਇਹ ਰਮਜ਼ਾਂ ਜਿਹੜੀਆਂ ਕਿਸਾਨ ਦੀਆਂ ਸਿਰਫ ਉਹਦੇ ਪਸ਼ੂ ਸਮਝ ਸਕਦੇ ਆ। ਜਿਵੇਂ ਤੱਤਾ ਤੱਤਾ, ਪੈਰ ਪੈਰ, ਹੇਠਾਂ ਹੇਠਾਂ ਕਹੀ ਜਾਂਦਾ, ਕਦੀ ਕਹਿੰਦਾ ਉੱਪਰ ਚੱਲ, ਵੱਟ ਵਾਲੇ ਪਾਸੇ ਨਹੀਂ ਜਾਣਾ, ਵੱਟ ਤੋਂ ਥੱਲੇ ਕਿਵੇਂ ਰਹਿਣਾ, ਸਿੱਧਾ ਤੁਰਨਾ,
ਠੀਕ ਹੈ ਜੀ। ਉੱਪਰਲੇ ਦੇ ਇਸ਼ਾਰੇ ਵੱਖਰੇ ਆ, ਹੇਠਲੇ ਬਲਦ ਯਾਨੀ ਖੱਬੇ ਪਾਸੇ ਵਾਲੇ ਦੇ ਵੱਖਰੇ ਆ, ਸੱਜੇ ਪਾਸੇ ਵਾਲੇ ਦੇ ਇਸ਼ਾਰੇ ਵੱਖਰੇ ਆ। ਜਦੋਂ ਉਹਨੂੰ ਇਸ਼ਾਰਾ ਕਰਦਾ ਤਾਂ ਉਹ ਬਲਦ ਆਪਦੇ ਵਾਲੇ ਪਾਸੇ ਖਿੱਚਦਾ, ਜਦੋਂ ਹੇਠਲੇ ਨੂੰ ਇਸ਼ਾਰਾ ਕਰਦਾ ਤਾਂ ਹੇਠਲਾ ਬਲਦ ਆਪਦੇ ਵਾਲੇ ਪਾਸੇ ਖਿੱਚਦਾ ਤੇ ਪਰਲਾ ਘੁੰਮ ਕੇ ਗੇੜਾ ਲੈ ਆਉਂਦਾ। ਪਰਲੇ ਬਲਦ ਨੂੰ ਉੱਪਰ ਵਾਲਾ, ਉੱਤੇ ਵਾਲਾ ਬਲਦ ਕਹਿੰਦੇ। ਜਿਹੜਾ ਤਗੜਾ ਬਲਦ ਹੁੰਦਾ ਜਾਂ ਸਿਆਣਾ ਬਲਦ ਹੁੰਦਾ ਉਹਨੂੰ ਉੱਤੇ ਵਾਲੇ ਪਾਸੇ ਲਾਉਂਦੇ ਆ, ਕਿਉਂਕਿ ਗੇੜਾ ਖੱਬੇ ਪਾਸੇ ਨੂੰ ਮੁੜਨਾ ਹੁੰਦਾ। ਇਸ ਕਰਕੇ ਸੱਜੇ ਪਾਸੇ ਜਿਹੜਾ ਬਲਦ ਲੱਗਦਾ ਉਹ ਤਗੜਾ ਬਲਦ ਜਿਹੜਾ ਹੁੰਦਾ ਜ਼ੋਰ 'ਚ ਉਹਨੂੰ ਲਾਉਂਦੇ ਆ। ਉਹਦਾ ਜ਼ੋਰ ਜ਼ਿਆਦਾ ਲੱਗਦਾ, ਜਦੋਂ ਉੱਤੋਂ ਦੀ ਘੁੰਮ ਕੇ ਆਉਂਦਾ ਉਹਨੂੰ ਘੇਰਾ ਵੀ ਜ਼ਿਆਦਾ ਪੈਂਦਾ, ਕਿਉਂਕਿ ਹੇਠਲੇ ਨੇ ਨਾਲ ਹੀ ਮੁੜ ਪੈਣਾ, ਉੱਪਰਲੇ ਨੇ ਉੱਪਰ ਦੀ ਘੁੰਮ ਕੇ ਉਹਨੂੰ ਘੇਰਾ ਵੀ ਜ਼ਿਆਦਾ ਪੈਣਾ। ਸੋ ਇਹ ਕਈ ਤਰ੍ਹਾਂ ਦੀਆਂ ਜਿਹੜੀਆਂ ਹੈਗੇ ਸੀ ਕੰਮਕਾਰ, ਜਾਂ ਕਈ ਤਰ੍ਹਾਂ ਦੇ ਇਹਨਾਂ ਨੂੰ ਪਸ਼ੂਆਂ ਨੂੰ ਬੁਲਾਉਣ ਦੇ, ਪਸ਼ੂਆਂ ਨੂੰ ਸਮਝਾਉਣ ਦੇ ਕਈ ਸ਼ਬਦ ਸੀ ਉਹਨਾਂ ਸਮੇਂ, ਜੋ ਸਾਰੇ ਹੁਣ ਗਵਾ ਚੁੱਕਿਆ। ਇਹ ਵੀਡੀਓ ਜਿਹੜੀ ਆ ਇਹ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਅਤੇ ਉਹਦੇ ਨਾਲ ਨਾਲ ਬਜ਼ੁਰਗਾਂ ਨੂੰ ਵੀ ਦਿਖਾਇਓ। ਆਪਦਾ ਪੁਰਾਣਾ ਪੰਜਾਬ ਦੇਖ ਕੇ ਉਹ ਖੁਸ਼ ਹੋਣਗੇ ਤੇ ਅੱਗੇ ਵੀ ਨਾਲ ਤੁਸੀਂ ਦੇਖੀ ਜਾਓ। ਅਖੀਰ ਤੇ ਆਪਾਂ ਇਸ ਵੀਰ ਨਾਲ ਗੱਲ ਵੀ ਕਰਾਂਗੇ ਕਿ ਇਹ ਦਿਹਾੜੀ 'ਚ ਕਿੰਨੀ ਪੈਲੀ ਵਾਹ ਲੈਂਦਾ, ਤਾਂ ਕੀ ਇਹ ਕਿਰਾਇਆ ਵੀ ਕਰਦਾ, ਜੇ ਕਿਰਾਇਆ ਕਰਦਾ ਹੈ ਤੇ ਉਹ ਕਿੰਨਾ ਆ, ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਬਸ ਤੁਸੀਂ ਮੇਰੇ ਨਾਲ ਜੁੜੇ ਰਹੋ ਅਖੀਰ ਤੱਕ। ਆ ਜਾਓ। ਆ ਜਿਵੇਂ ਹੁਣ ਦੇ ਤਕਨੀਕੀ ਯੁੱਗ ਦੇ ਵਿੱਚ ਡਰਿੱਲ ਨੂੰ ਉੱਚਾ ਨੀਵਾਂ ਕੀਤਾ ਜਾਂਦਾ ਹੈ, ਉਵੇਂ ਇਹ ਜਿਹੜੀਆਂ ਡਰਿੱਲਾਂ ਹੈ ਇਹਨਾਂ ਨੂੰ ਵੀ ਉੱਚਾ ਨੀਵਾਂ ਕਰਨ ਦੀ ਤਕਨੀਕ ਸੀ। ਕਿੰਨਾ ਕੁ ਫਾਲਾ ਤੁਸੀਂ ਥੱਲੇ, ਕਿੰਨੀ ਡੂੰਘੀ ਕਣਕ ਕੇਰਨੀ ਆ, ਕਿੰਨੀ ਉੱਚੀ ਰੱਖਣੀ ਆ, ਜ਼ਮੀਨ ਜ਼ਿਆਦਾ ਗਿੱਲੀ ਹੈ ਤਾਂ ਉੱਚੀ ਰੱਖਣੀ ਆ, ਜੇ ਜਵੱਤਰ ਘੱਟ ਆ ਤਾਂ ਡੂੰਘਾ ਫਾਲਾ ਜਾਣਾ ਚਾਹੀਦਾ। ਇਹਦੀ ਸੈਟਿੰਗ ਜਿਹੜੀ ਆ ਉਹ ਵੀ ਦਿੱਤੀ ਹੋਈ ਸੀ। ਲਓ ਜੀ, ਕਿਸਾਨ ਨੇ ਡਰਿੱਲ ਲਈ ਜੇ ਖੋਲ ਤੇ ਡਰਿੱਲ ਬੰਦ ਕਰਕੇ ਹੁਣ ਇਹਨੇ ਰੇੜੇ ਤੇ ਲੱਦ ਲੈਣੀ ਆ। ਤੇ ਉਧਰੋਂ ਜਿਹੜਾ ਹੈਗਾ ਮਸਜਿਦ ਦੇ ਵਿੱਚੋਂ ਨਮਾਜ਼ ਪੜ੍ਹਨ ਦੀ ਆਵਾਜ਼ ਵੀ ਤੁਹਾਨੂੰ ਮੱਠੀ ਮੱਠੀ ਸੁਣਾਈ ਦਿੰਦੀ ਹੋਵੇਗੀ। ਕਿੰਨਾ ਸੋਹਣਾ ਦ੍ਰਿਸ਼ ਆ ਪੰਜਾਬ ਦਾ। ਕਿਤੇ ਗੁਰਦੁਆਰਿਆਂ 'ਚੋਂ ਸਾਡੇ ਪਾਠੀ ਸਾਹਿਬਾਨ ਬੋਲਦੇ ਨੇ, ਕਿਤੇ ਮੰਦਰਾਂ ਦੀ ਆਵਾਜ਼ ਆਉਂਦੀ ਆ, ਕਿਤੇ ਮਸਜਿਦਾਂ ਦੇ ਵਿੱਚੋਂ ਮੌਲਵੀ ਸਾਹਿਬ ਜਿਹੜਾ ਉਹ ਬੋਲ ਰਹੇ ਹੁੰਦੇ ਨੇ। ਤਾਂ ਇਹਨੇ ਹੁਣ ਰੇੜੇ ਤੇ ਲੱਦ ਲੈਣਾ ਤੇ ਫਿਰ ਪਾ ਲੈਣਾ ਸੁਹਾਗਾ। ਡਰਿੱਲ ਦੇ ਅਗਲੇ ਬੰਨੇ ਜਿਹੜੀ ਆ ਲੱਕੜ ਇਹਨੇ ਫੜੀ ਹੋਈ ਆ, ਇਹਨੂੰ ਬੇਲ ਕਹਿੰਦੇ ਆ। ਤੇ ਇਵੇਂ ਹਲਦਾ ਫਾਲਾ ਹੁੰਦਾ ਪਿੱਛੇ, ਤੇ ਉਹਦੀ ਬੇਲ ਜਿਹੜੀ ਆ ਉਹ ਅੱਗੇ ਪੰਜਾਲੀ ਦੇ ਵਿੱਚ ਫਸਾ ਕੇ ਤੇ ਉਹਨੂੰ ਬੰਨ੍ਹ ਦਿੱਤਾ ਜਾਂਦਾ ਰੱਸਿਆਂ ਦੇ ਨਾਲ। ਲਓ ਜੀ, ਇਹ ਸੁਹਾਗਾ ਹੈ, ਛੋਟਾ ਸੁਹਾਗਾ ਜਿਹੜਾ ਹੈਗਾ ਉਹ ਬਲਦਾਂ ਦੇ ਪਿੱਛੇ ਪਾ ਕੇ ਕਿਸਾਨ ਜਿਹੜੇ ਆ ਉਹ ਸੁਹਾਗਾ ਫੇਰਦੇ ਹੁੰਦੇ ਸੀ। ਇਹ ਪੰਜਾਲੀ ਬਲਦਾਂ ਨੂੰ ਪਾਈ ਹੋਈ ਆ, ਮੈਂ ਅਗਲੇ ਸਿਰੇ ਤੋਂ ਵੀ ਦਿਖਾਵਾਂਗਾ। ਤੇ ਇਹ ਹੁਣ ਰੱਸੇ ਪਾ ਕੇ ਦੋ ਕੰਨੀਆਂ ਤੇ ਸੁਹਾਗੇ ਤੇ, ਆਹ ਦੇਖੋ ਇੰਜ ਰੱਸੇ ਪਾ ਕੇ ਇਹਨੂੰ ਬੰਨ੍ਹ ਦਿੱਤਾ ਜਾਂਦਾ ਸੀਗਾ। ਇਹ ਵਲ ਜਾਨੀ ਬਰਾਬਰ ਕਰਨ ਵਾਸਤੇ ਵਲ ਦਿੰਦੇ ਸੀ ਵੀ ਦੋਵੇਂ ਰੱਸੇ ਜਿਹੜੇ ਉਹ ਪ੍ਰੋਪਰ ਬਰਾਬਰ ਹੋ ਜਾਣ, ਤਾਂ ਕਿ ਵੱਧ ਘਾਟ ਜਿਹੜੀ ਹੈ ਨਾ ਉਹ ਨਾ ਹੋਵੇ। ਤਾਂ ਇਹ ਰੱਸੇ ਬਰਾਬਰ ਕਰਕੇ ਤੇ ਇਹ ਹੁਣ ਫੇਰ ਦੇਗਾ ਸੁਹਾਗਾ ਜਿਹੜੇ ਥਾਂ ਦੇ ਵਿੱਚ ਇਹਨੇ ਕਣਕ ਕੇਰੀ ਸੀ। ਤੇ ਆ ਜਾਓ ਤੁਸੀਂ ਅੱਗੇ ਦੇਖੋ। ਅੱਗੇ ਇਸ ਕਿਸਾਨ ਨਾਲ ਗੱਲ ਵੀ ਕਰਾਵਾਂਗੇ ਤੇ ਪੁੱਛਾਂਗੇ ਇਹਨੂੰ ਕਿ ਇੱਕ ਦਿਨ ਵਿੱਚ ਇਹਦੇ ਬਲਦ ਕਿੰਨੀ ਥਾਂ ਵਾਹ ਦਿੰਦੇ ਨੇ ਤੇ ਬਲਦਾਂ ਨੂੰ ਖਵਾਉਂਦਾ ਕੀ ਆ। ਉਹ ਸਾਰੀਆਂ ਗੱਲਾਂ ਅਖੀਰ ਤੇ ਹੋਣਗੀਆਂ। ਨਾਲ ਨਾਲ ਜੁੜੇ ਰਿਹਾ ਕਰੋ ਤੇ ਸ਼ੇਅਰ ਕਰਦੇ ਰਿਹਾ ਕਰੋ ਮਿੱਤਰੋ। ਕਿੰਨੀਆਂ ਸੋਹਣੀਆਂ ਚੀਜ਼ਾਂ ਉਸ ਪੁਰਾਤਨ ਪੰਜਾਬ ਦੀਆਂ, ਉਹਨਾਂ ਬਜ਼ੁਰਗਾਂ ਦੀਆਂ ਗੱਲਾਂ ਤੁਹਾਡੇ ਨਾਲ ਮੈਂ ਕਰਵਾਉਣਾ ਵਾ। ਅਖਾਰ ਹੋ ਗਈ ਕਰਮਾਂ ਵਾਲਿਆ। ਕਿਸਾਨ ਹੁਣ ਜਿਹੜੀ ਕਣਕ ਬੀਜੀ ਸੀ ਉਹਦੇ ਉੱਤੇ ਸੁਹਾਗਾ ਮਾਰ ਰਿਹਾ ਤੇ ਉਹਦੇ ਨਾਲ ਜਿਹੜੀ ਹੈ ਤੈਨੂੰ ਅੱਲਾ ਦਾ ਸਾਥ, ਜਿਹਦੇ ਨਾਲ ਇਹਨਾਂ ਨੂੰ ਅੱਗੇ ਪਿੱਛੇ ਕਰਦੇ ਆ, ਉਹ ਨਾਲ ਨਾਲ ਉਹ ਬੋਲੀ ਬੋਲਦੇ ਆ। ਬਨੇ ਤਹਾਂ ਬਨੇ ਤੈਨੂੰ ਅੱਲਾ ਦਾ ਆਸਰਾ ਤਹਾਂ। ਦੇਖੋ ਕਿਵੇਂ ਕਿਸਾਨ ਦੀ ਬੋਲੀ ਜਿਹੜੀ ਆ ਉਹ ਪਸ਼ੂ ਸਮਝ ਜਾਂਦੇ ਆ। ਹਟ ਰੇ ਹਟ ਪੁੱਤ ਹਟ। ਜਿਵੇਂ ਕਹਿੰਦੇ ਨਾ, ਅੱਜ ਰੋ ਰਿਹਾ ਪੰਜਾਬ ਤਾਹਾਂ ਮਾਰ ਬੇਲੀਆ, ਮੁੱਕ ਗਈ ਤਰਿੰਜਣਾ ਚੋਂ ਚਰਖੇ ਦੀ ਘੂਕ, ਉਵੇਂ ਮੁੱਕੀ ਜਾਂਦਾ ਦਿਲਾਂ ਚੋਂ ਪਿਆਰ ਬੇਲੀਆ। ਸਾਈਡ ਤੇ ਹੋ ਜਾ, ਸਾਈਡ ਤੇ। ਪਸ਼ੂਆਂ ਦੇ ਨਾਲ ਜਿਹੜੀ ਵਾਹੀ ਆ ਕਿੰਨੀ ਔਖੀ ਹੁੰਦੀ ਸੀ। ਕਿਸ ਤਰੀਕੇ ਦੇ ਨਾਲ ਕਿਸਾਨ ਸਵੇਰੇ ਉੱਠ ਕੇ ਜਾ ਕੇ ਬਲਦਾਂ ਨਾਲ ਆਪਣੇ ਰੱਖ ਤੈਨੂੰ ਖੈਰ ਹੋ ਗਈ ਸੋਹਣੇ ਲਾਲ ਨੂੰ ਸੀ। ਉਸ ਤੋਂ ਬਾਅਦ ਪਾਣੀ ਦੇ ਕੋਈ ਪ੍ਰਬੰਧ ਨਹੀਂ ਸੀ ਹੁੰਦੇ, ਜਾਂ ਬਰਸਾਤਾਂ ਤੇ ਆਸਰਾ ਹੁੰਦਾ ਸੀ ਤੇ ਜਾਂ ਖੂਹਾਂ ਦਾ ਆਸਰਾ ਕਿਸਾਨੀ ਨੂੰ ਹੁੰਦਾ ਸੀਗਾ। ਅੱਜ ਕੱਲ੍ਹ ਮੋਟਰਾਂ ਵੀ ਆ ਗਈਆਂ, ਟਰੈਕਟਰ ਵੀ ਆ ਗਏ, ਕਿਸਾਨੀ ਸੌਖੀ ਹੋ ਗਈ ਆ। ਇਹ ਪੁਰਾਣੀ ਕਿਸਾਨੀ ਦਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੁਰਾਣੇ ਕਿਸਾਨ ਜਿਹੜੇ ਆ ਉਹ ਕਿੰਨੀ ਮਿਹਨਤ ਕਰਦੇ ਹੁੰਦੇ ਸੀਗੇ ਤੇ ਕਿੰਨੀ ਮਿਹਨਤ ਕਰਨ ਤੋਂ ਬਾਅਦ ਰੋਟੀ ਉਹਨਾਂ ਦੇ ਬੱਚਿਆਂ ਨੂੰ ਨਸੀਬ ਹੁੰਦੀ ਸੀ। ਆ ਰੱਖ ਲਾ ਤੈਨੂੰ ਅੱਲਾ ਦਾ ਆਸਰਾ ਤਹਾਂ। ਤੱਤਾ ਬਨੇ। ਸੋ ਇਹ ਆ ਉਹ ਪੁਰਾਣੀ ਖੇਤੀ ਕਰਨ ਦੇ ਤਰੀਕੇ ਜਿਹੜੇ ਤੁਹਾਨੂੰ ਅਸੀਂ ਦਿਖਾਏ ਆ। ਮੈਨੂੰ ਲੱਗਦਾ ਕਿ ਸਾਡਾ ਤੁਹਾਨੂੰ ਬਹੁਤ ਚੰਗਾ ਲੱਗਾ ਹੋਊਗਾ ਤੇ ਤੁਸੀਂ ਇਸ ਨੂੰ ਪੂਰਾ ਇੰਜੋਏ ਕੀਤਾ ਹੋਊਗਾ ਤੇ ਬੱਚਿਆਂ ਨੂੰ ਵੀ ਪਤਾ ਲੱਗਾ ਹੋਊਗਾ ਕਿ ਕਿਸਾਨ ਜਿਹੜੇ ਆ ਉਹ
ਕਿਸ ਤਰੀਕੇ ਦੇ ਨਾਲ ਪੁਰਾਣੇ ਸਮਿਆਂ ਦੇ ਵਿੱਚ ਖੇਤੀ ਕਰਦੇ ਸੀ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ, ਤੇ ਕਿਵੇਂ ਉਹ ਕਣਕਾਂ ਬੀਜਦੇ ਸੀਗੇ? ਆ ਤੈਨੂੰ ਕਰਮਾਂ ਵਾਲਿਆ ਖੈਰ ਹੋ ਗਈ ਉਰੇ। ਕੱਲੀ ਕਣਕ ਹੀ ਨਹੀਂ, ਜਦੋਂ ਕਿਤੇ ਝੋਨੇ ਦੀ ਫਸਲ ਜਦੋਂ ਬੀਜੀ ਜਾਂਦੀ ਸੀ ਉਦੋਂ ਜਿਹੜਾ ਰਫੱਡ ਮਾਰੀਦਾ ਸੀ, ਕੱਦੂ ਕਰੀਦਾ ਸੀ, ਉਹ ਵੀ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਹੀ ਕਿਸਾਨ ਸੁਹਾਗਾ ਉਹਦੇ ਚ ਮਾਰਦੇ ਸੀ, ਹਲ ਮਾਰਦੇ ਸੀਗੇ। ਤੇ ਅੱਜ ਕਣਕ ਦੀ ਬਿਜਾਈ ਆ, ਸੋ ਤੁਸੀਂ ਦੇਖਿਆ ਖੈਰ ਹੋ ਜਾ ਕਰਮਾਂ ਵਾਲਿਆ ਤਾਂ ਉਹਨੇ ਆਪਣਾ ਸੁਹਾਗਾ ਜਿਹੜਾ ਉਹ ਫਾਈਨਲ ਕਰ ਲਿਆ। ਆ ਜਾ ਉਰੇ। ਕਿੰਨੇ ਸਬਰ ਦੇ ਨਾਲ ਦੇਖੋ ਤੁਸੀਂ ਪਸ਼ੂ ਜਿਹੜੇ ਆ ਉਹਨਾਂ ਨੂੰ ਪਤਾ ਹੈ ਕਿ ਸਾਰਾ ਕੰਮ ਮੁਕਾ ਕੇ ਹੀ ਸਾਨੂੰ ਜਿਹੜਾ ਹੈਗਾ ਵੇਲ ਮਿਲਣੀ ਆ, ਛੁੱਟੀ ਮਿਲਣੀ ਆ। ਤਾਂ ਇਹ ਕਿਸਾਨ ਜਿਹੜੇ ਆ ਇੱਕ ਵੱਖਰੀ ਕਿਸਮ ਦੀ ਖੁਰਾਕ ਵੀ ਇਹਨਾਂ ਨੂੰ ਦਿੰਦੇ ਆ। ਜਿਵੇਂ ਜਿਵੇਂ ਮੌਸਮ ਬਦਲਦਾ ਹੈ ਉਵੇਂ ਉਵੇਂ ਇਹਨਾਂ ਬਲਦਾਂ ਨੂੰ ਤੇਲ ਜਾਂ ਹੋਰ ਵੱਖਰੀਆਂ ਕੌੜੀਆਂ ਕਸੈਲੀਆਂ ਚੀਜ਼ਾਂ ਵੀ ਦਿੰਦੇ ਆ ਤਾਂ ਕਿ ਇਹਨਾਂ 'ਚ ਤਾਕਤ ਬਣੀ ਰਵੇ। ਹੁਣ ਕਰਦੇ ਕਿਸਾਨ ਨਾਲ ਗੱਲ ਤੇ ਆ ਜਾਓ, ਸੁਣੋ ਤੁਸੀਂ ਕਿਸਾਨ ਕੀ ਕਹਿੰਦਾ ਹੈ, ਕਿੰਨੀ ਇਹਨਾਂ ਤੋਂ ਆਮਦਨ ਆ ਤੇ ਕਿੰਨੀ ਪੈਲੀ ਵਾਹੁੰਦਾ। ਆ ਜਾਓ ਸੁਣੋ। 45। ਅੱਛਾ, ਤੇ ਇਹਦੇ ਸਾਈਡਾਂ ਤੇ ਕਿੱਲੀਆਂ ਹੀ ਠੋਕੀਆਂ ਉਹਨਾਂ ਨੂੰ ਅਰਲੀਆਂ। ਅਰਲੀ ਕਹਿੰਦੇ ਜੀ? ਹਾਂਜੀ। ਅੱਛਾ ਅੱਛਾ, ਚਲੋ ਲਾ ਬਸ ਖੋਲ ਲਓ ਤੁਸੀਂ। ਅੱਲਾ ਵਾਰਸ। ਤੇ ਸਾਰੇ ਦਿਨ ਚ ਕਿਸਾਨ ਜੇ ਹਲ ਵਾਵੇ ਹਾਂਜੀ। ਤੇ ਕਿੰਨੀ ਪੈਲੀ ਵਾਹ ਲੈਂਦਾ? ਆ ਡਰਿਲ ਦਾ ਕਿ ਜਾਂ ਨਹੀਂ, ਇਕੱਲਾ ਹਲ? ਹਲ ਕਿੱਲਾ ਬਾਲ ਲੈਂਦਾ ਬੰਦਾ। 1 ਕਿੱਲਾ ਵਗ ਜਾਂਦਾ? ਹਾਂਜੀ, ਕਿੱਲਾ ਬਾਹ ਕੇ ਸੁਹਾਗ ਲੈਂਦਾ। ਤੇ ਪਸ਼ੂ ਥੱਕਦੇ ਨਹੀਂ ਜੀ? ਥੱਕਦੇ ਇਹਨਾਂ ਨੂੰ ਗੁਜਾਬ ਵੀ ਪੂਰੀ ਦੇਣੀ ਪੈਂਦੀ ਹੈ ਨਾ। ਅੱਛਾ ਜੀ। ਹਾਂਜੀ। ਤੇ ਖੁਰਾਕ ਦੂਜੇ ਪਸ਼ੂਆਂ ਨੂੰ ਵੱਖਰੀ ਦਿੰਦੇ ਹੋ? ਹਾਂਜੀ, ਇਹਨਾਂ ਨੂੰ ਇਹ ਆਪਣਾ ਘੇ ਦੇਈਦਾ, ਵਿੱਚ ਹਾਲੋਂ ਪਾ ਕੇ ਤੇ ਕਾੜ ਕੇ ਗੁੜ ਪਾ ਕੇ ਦੇਈਦਾ। ਅੱਛਾ, ਇਹ ਦੂਜੇ ਪਸ਼ੂਆਂ ਨੂੰ ਵੱਖਰਾ ਦਿੰਦੇ ਹੋ ਰਸਮ? ਹਾਂ, ਜੋ ਉਹਨਾਂ ਨੂੰ ਦੂਸਰਾ ਉਹਦੀ ਮੰਮਣੀ ਹੁੰਦੀ ਆ ਜਾਂ ਆਪਣਾ ਖਾਲ ਬੰਡਾ ਜੇ ਉਹ। ਤੇ ਤੁਸੀਂ ਇਹਨਾਂ ਨਾਲ ਕਿੰਨੀ ਥਾਂ ਵਾਹੁੰਦੇ ਹੋ ਹਰ ਸਾਲ? ਹਰ ਸਾਲ ਤਾਂ ਮਾਸ਼ਾਅੱਲਾ ਇਹਨਾਂ ਦਾ ਅਸੀਂ ਤਾਂ ਕਿੱਲਿਆਂ ਦੇ ਕਿੱਲੇ ਘੇਰ ਲਈ ਦੇ ਕਣਕ ਦੇ। ਅੱਛਾ ਜੀ। ਅੱਜ ਵੀ 6-7 ਕਨਾਲ ਥਾਂ ਘੇਰਿਆ, ਉਹਦਾ ਕਿੱਲਾ ਵੀ ਘੇਰ ਲਈਦਾ, 2 ਕਿੱਲੇ ਵੀ ਕੱਢ ਲਈਦੇ ਇੱਕ ਜਗ੍ਹਾ ਹੋਵੇ ਤਾਂ। ਅੱਛਾ, ਕਿਰਾਏ ਤੇ ਕਰਦੇ ਹੋ ਕਿ ਆਪਦੀ ਵਾਹੁੰਦੇ ਹੋ? ਆਪਣੀ ਵੀ ਵਾਹੁੰਦੇ ਆ ਤੇ ਕਿਰਾਏ ਤੇ ਵੀ ਕਰਦੇ ਆ। ਕਿਰਾਇਆ ਕੀ ਰੇਟ ਲੈਂਦੇ ਹੋ ਕਿੱਲਾ ਜੇ ਵਾਹੁੰਦੇ ਹੋ ਤਾਂ ਬੀਜਦੇ ਹੋ ਤਾਂ? ਕਿੱਲੇ ਦੀ 1000 ਰੁਪਇਆ, ਆਪਣਾ ਵਿਗੇ ਦੀ 1000 ਰੁਪਇਆ ਚੱਲਦੀ ਹੈ ਟਰੈਕਟਰ ਵਾਲੀ ਵਾਹੀ ਆ। ਵਾਹੀ? ਹਾਂਜੀ। ਤੇ ਬਿਜਾਈ? ਬਿਜਾਈ ਜਿਹੜੀ ਇਹਦੀ ਹੈਗੀ ਆ ਆਪਣਾ 3000 ਰੁਪਇਆ। 3000? 3000 ਕਿੱਲੇ ਦਾ। ਅੱਛਾ ਅੱਛਾ, ਬਮਾਏ ਸੁਹਾਗਾ ਵਿੱਚ ਹੀ। ਅੱਛਾ, ਨਾਲ ਕਿਰਾਇਆ ਵੀ ਕਰ ਲੈਂਦੇ ਹੋ? ਨਾਲ ਕਿਰਾਏ ਦਾ। ਆ ਵੀ ਕਿਰਾਏ ਦਾ ਕੀਤਾ। ਅੱਛਾ, ਇਹ ਵੀ ਕਿਰਾਏ ਦਾ ਸੀ? ਇਹ ਵੀ ਕਿਰਾਏ ਦਾ ਕੀਤਾ। ਚਲੋ ਠੀਕ ਹੈ ਜੀ, ਥੈਂਕ ਯੂ। ਆਪਣੀ ਜਾਤੀ ਜ਼ਮੀਨ ਕੋਈ ਨਹੀਂ ਹੈਗੀ। ਅੱਛਾ ਅੱਛਾ, ਮਿਹਨਤ ਆਪਣੀ ਕਰਦੇ ਪਏ। ਮਿਹਨਤ ਕਰਦੇ ਹੋ ਤੁਸੀਂ? ਮਿਹਨਤ ਕਰਦੇ। ਚਲੋ ਵਧੀਆ। ਟਰੈਕਟਰ ਆ ਗਏ ਤੇ ਟਰੈਕਟਰਾਂ ਨਾਲ ਤੁਹਾਨੂੰ ਫਰਕ ਨਹੀਂ ਪਿਆ? ਫਿਰ ਟਰੈਕਟਰ ਆਪਦਾ ਕੰਮ ਕਰਨ ਲੱਗ ਗਏ ਤੇ ਇਹਨਾਂ ਨੂੰ ਕੰਮ ਘੱਟ ਨਹੀਂ ਗਿਆ ਇਹਨਾਂ ਦਾ? ਇਹਨਾਂ ਦਾ ਕੰਮ ਬਹੁਤ ਆ ਜੇ ਕਰਨਾ ਹੋਵੇ ਤਾਂ। ਅੱਛਾ। ਮੁੱਕਦਾ ਹੀ ਨਹੀਂ। ਲੋਕੀ ਇੱਥੇ ਜਰਾ ਪੈਸੇ ਤੋਂ ਥੋੜੇ ਜਿਹੇ ਨਾ ਫਿਰ ਜਿਹੜੇ ਉਨੇ ਲਵਾਉਂਦੇ ਜਿੰਨੇ ਮਾਂ ਜਿਹੜੇ ਡਰੇਲ ਦੇ ਹੁੰਦੇ ਆ। ਅੱਛਾ ਜੀ। ਉਹ ਇਸ ਕਰਕੇ ਥੋੜਾ ਜਿਹਾ ਕੰਮ ਘਟਾਇਆ ਹੈ। ਜਿਹੜਾ ਪੈਸੇ ਦੇਵੇ ਨਗਦ ਉਹਦਾ ਕਰ ਦੀਦਾ। ਉਹ ਕੁਛ ਨਹੀਂ ਚੱਲਦਾ ਬੰਦਾ। ਕਦੀ ਕਿਸਾਨ ਨੂੰ ਤੁਸੀਂ ਆਪਦੇ ਜਾਨਵਰਾਂ ਦੇ ਨਾਲ ਗੱਲਾਂ ਕਰਦੇ ਸੁਣਿਆ? ਜੇ ਨਹੀਂ ਸੁਣਿਆ ਤਾਂ ਅੱਜ ਸੁਣ ਲਓ। ਦੇਖੋ ਕਿਸਾਨ ਕਿਵੇਂ ਆਪਣੇ ਬਲਦਾਂ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦਾ। ਤੱਤਾ ਪੈਰ ਪੈਰ, ਉੱਪਰ ਹੇਠਾਂ ਇਹ ਕਿਵੇਂ ਗੱਲਾਂ ਕਰਦਾ ਤੇ ਕਿਵੇਂ ਸਮਝਦੇ ਨੇ। ਦੇਖੋ ਸਾਰੀ ਸਟੋਰੀ। ਲੈਲਪੁਰ ਦਾ ਨਾਂ ਜੱਗੇ ਜੱਟ ਨਾਲ ਜੁੜਿਆ। ਜੱਗੇ ਮਾਰਿਆ ਲੈਲਪੁਰ ਡਾਕਾ। ਅੱਜ ਤੁਹਾਨੂੰ ਫਿਰ ਲੈਲਪੁਰ ਲੈ ਕੇ ਆਏ ਆ। ਲਹਿੰਦੇ ਪੰਜਾਬ ਦੇ ਲੈਲਪੁਰ ਦਾ ਇਹ ਪਿੰਡ ਆ ਚੀਚਾ 254। ਚੀਚਾ ਪਿੰਡ ਫੈਸਲਾਬਾਦੋਂ ਤੁਰੀਏ ਤਾਂ ਉਕਾੜੇ ਤੇ ਸਮੁੰਦਰੀ ਨੂੰ ਜਿਹੜੀ ਸੜਕ ਜਾਂਦੀ ਆ ਉਹਦੇ ਬਿਲਕੁਲ ਉੱਪਰ ਆ। ਤਾਂ ਇਸ ਪਿੰਡ ਦੇ ਵਿੱਚ ਆਪਾਂ ਇਸ ਕਿਸਾਨ ਦੇ ਨਾਲ ਕਰਾਂਗੇ ਗੱਲਾਂ ਬਾਤਾਂ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਕਿਵੇਂ ਹੁੰਦੀ ਸੀ ਪੁਰਾਣੀ ਖੇਤੀ। ਨਾਲੇ ਕਣਕ ਬੀਜਾਂਗੇ ਤੇ ਫਿਰ ਮਾਰਾਂਗੇ ਸੁਹਾਗਾ। ਆਜੋ ਮੇਰੇ ਨਾਲ। ਸੁਣ ਕੁੱਕੜ ਦੀ ਬਾਂਗ ਨੂੰ ਜਾਗ ਪਏ ਕਿਸਾਨ, ਹੱਥੀਂ ਦੰਦਲ ਦਾਤੀਆਂ ਖੇਤਾਂ ਦੇ ਵੱਲ ਜਾਣ। ਚਿੜੀ ਚੂਕਦੀ ਟਹਿਣੀਏ ਨੈਣਾ ਵਿੱਚ ਖੁਮਾਰ, ਸਾਂ ਕਰਦੀ ਸਿਰਾਂ ਤੋਂ ਉੱਡ ਜਾਂਦੀ ਕੋਈ ਡਾਰ। ਅੱਜ ਦੇ ਤਕਨੀਕੀ ਯੁੱਗ ਦੇ ਵਿੱਚ ਕਿਸਾਨ ਟਰੈਕਟਰ ਲੈ ਕੇ ਸੈਂਕੜੇ ਏਕੜ ਪੈਲੀ ਵਾਹ ਕੇ ਸ਼ਾਮ ਨੂੰ ਘਰੇ ਆ ਜਾਂਦਾ ਹੈ। ਪਰ ਉਦੋਂ ਇੱਕ ਹੀ ਹਲ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਸਾਂ ਅੱਧਾ ਕਿੱਲਾ ਜ਼ਮੀਨ ਵਾਹੀ ਜਾਂਦੀ ਸੀ। ਆਜੋ ਦੇਖੋ ਤੁਸੀਂ ਕਿੰਨੇ ਪਿਆਰ ਦੇ ਨਾਲ ਕਿਸਾਨ ਬਲਦਾਂ ਨਾਲ ਗੱਲਾਂ ਕਰਦਾ ਹੈ।
ਕਣਕ ਬੀਜਣ ਲਈ ਜ਼ਮੀਨ ਪਹਿਲਾਂ ਤਿਆਰ ਕੀਤੀ ਹੋਈ ਆ, ਤਾਂ ਡਰਿੱਲ ਦੇ ਨਾਲ 4 ਪੋਰੀਆਂ ਨੇ, 4 ਓਰਾਂ ਨੇ ਡਰਿੱਲ ਦੀਆਂ, ਉਹਦੇ ਨਾਲ ਕਣਕ ਬੀਜਦਾ ਪਿਆ ਵਾ। ਦੇਖੋ ਸਾਡੇ ਇਹ ਚੀਜ਼ਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ ਕਿਤੇ ਵੀ ਸਾਨੂੰ ਇਹ ਦੇਖਣ ਲਈ ਨਹੀਂ ਮਿਲਦਾ ਕਿ ਬਲਦਾਂ ਨਾਲ ਖੇਤੀ ਅੱਜ ਵੀ ਹੁੰਦੀ ਹੋਵੇ। ਤਾਂ ਡਰਿੱਲ ਤੋਂ ਬਾਅਦ ਕਣਕ ਕੇਰਨ ਤੋਂ ਬਾਅਦ ਸੁਹਾਗਾ ਫੇਰਿਆ ਜਾਊਗਾ। ਬਲਦਾਂ ਦੀ ਵਾਹੀ ਜਿਹੜੀ ਆ ਉਹ ਕਿੰਨੀ ਔਖੀ ਹੁੰਦੀ ਆ, ਜਿੱਥੇ ਪਸ਼ੂ ਔਖੇ ਹੁੰਦੇ ਉੱਥੇ ਨਾਲ ਕਿਸਾਨ ਨੂੰ ਵੀ ਜਿਹੜਾ ਹੈਗਾ ਪੂਰੀ ਮੁਸ਼ੱਕਤ ਕਰਨੀ ਪੈਂਦੀ ਆ। ਇਹ ਡਰਿੱਲ ਦੇ ਨਾਲ ਕਣਕ ਦੀ ਬਿਜਾਈ ਹੋ ਰਹੀ ਆ, ਤੇ ਇਹ ਪਹਿਲਾਂ ਇਸੇ ਤਰੀਕੇ ਦੇ ਨਾਲ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ। ਤੇ ਜਿਹੜੇ ਕਿਸਾਨ ਆ ਉਹ ਸਵੇਰੇ ਤੜਕੇ ਉੱਠ ਕੇ ਕੁੱਕੜ ਦੀ ਬਾਂਗ ਦੇ ਨਾਲ ਕਿਸਾਨ ਉੱਠਦਾ ਸੀਗਾ ਤੇ ਆਪਣੇ ਖੇਤਾਂ 'ਚ ਜਾ ਕੇ ਵਾਹੀ ਕਰਦਾ ਸੀਗਾ। ਸੋ ਇਹ ਵੇਖੋ ਤੁਸੀਂ ਅੱਜ ਵੀ ਬੜੇ ਸਮਿਆਂ ਬਾਅਦ ਅੱਜ ਡਰਿੱਲ ਵੇਖਣ ਨੂੰ ਮਿਲੀ ਹੈ ਕਿ ਡਰਿੱਲ ਦੇ ਨਾਲ, ਉਹ ਵੀ ਪਸ਼ੂਆਂ ਦੇ ਨਾਲ ਜਿਹੜੀ ਹੈਗੀ ਆ ਖੇਤੀ ਉਹ ਕਿਸਾਨ ਕਰ ਰਹੇ ਆ। ਕਿਸਾਨ ਆਪਣੇ ਪਸ਼ੂਆਂ ਦੇ ਨਾਲ ਜਿਹੜੀਆਂ ਗੱਲਾਂ ਕਰ ਰਿਹਾ, ਜਿਹੜਾ ਉਹਨਾਂ ਨੂੰ ਇਸ਼ਾਰੇ ਕਰ ਰਿਹਾ, ਇਹ ਰਮਜ਼ਾਂ ਜਿਹੜੀਆਂ ਕਿਸਾਨ ਦੀਆਂ ਸਿਰਫ ਉਹਦੇ ਪਸ਼ੂ ਸਮਝ ਸਕਦੇ ਆ। ਜਿਵੇਂ ਤੱਤਾ ਤੱਤਾ, ਪੈਰ ਪੈਰ, ਹੇਠਾਂ ਹੇਠਾਂ ਕਹੀ ਜਾਂਦਾ, ਕਦੀ ਕਹਿੰਦਾ ਉੱਪਰ ਚੱਲ, ਵੱਟ ਵਾਲੇ ਪਾਸੇ ਨਹੀਂ ਜਾਣਾ, ਵੱਟ ਤੋਂ ਥੱਲੇ ਕਿਵੇਂ ਰਹਿਣਾ, ਸਿੱਧਾ ਤੁਰਨਾ, ਠੀਕ ਹੈ ਜੀ। ਉੱਪਰਲੇ ਦੇ ਇਸ਼ਾਰੇ ਵੱਖਰੇ ਆ, ਹੇਠਲੇ ਬਲਦ ਯਾਨੀ ਖੱਬੇ ਪਾਸੇ ਵਾਲੇ ਦੇ ਵੱਖਰੇ ਆ, ਸੱਜੇ ਪਾਸੇ ਵਾਲੇ ਦੇ ਇਸ਼ਾਰੇ ਵੱਖਰੇ ਆ। ਜਦੋਂ ਉਹਨੂੰ ਇਸ਼ਾਰਾ ਕਰਦਾ ਤਾਂ ਉਹ ਬਲਦ ਆਪਦੇ ਵਾਲੇ ਪਾਸੇ ਖਿੱਚਦਾ, ਜਦੋਂ ਹੇਠਲੇ ਨੂੰ ਇਸ਼ਾਰਾ ਕਰਦਾ ਤਾਂ ਹੇਠਲਾ ਬਲਦ ਆਪਦੇ ਵਾਲੇ ਪਾਸੇ ਖਿੱਚਦਾ ਤੇ ਪਰਲਾ ਘੁੰਮ ਕੇ ਗੇੜਾ ਲੈ ਆਉਂਦਾ। ਪਰਲੇ ਬਲਦ ਨੂੰ ਉੱਪਰ ਵਾਲਾ, ਉੱਤੇ ਵਾਲਾ ਬਲਦ ਕਹਿੰਦੇ। ਜਿਹੜਾ ਤਗੜਾ ਬਲਦ ਹੁੰਦਾ ਜਾਂ ਸਿਆਣਾ ਬਲਦ ਹੁੰਦਾ ਉਹਨੂੰ ਉੱਤੇ ਵਾਲੇ ਪਾਸੇ ਲਾਉਂਦੇ ਆ, ਕਿਉਂਕਿ ਗੇੜਾ ਖੱਬੇ ਪਾਸੇ ਨੂੰ ਮੁੜਨਾ ਹੁੰਦਾ। ਇਸ ਕਰਕੇ ਸੱਜੇ ਪਾਸੇ ਜਿਹੜਾ ਬਲਦ ਲੱਗਦਾ ਉਹ ਤਗੜਾ ਬਲਦ ਜਿਹੜਾ ਹੁੰਦਾ ਜ਼ੋਰ 'ਚ ਉਹਨੂੰ ਲਾਉਂਦੇ ਆ। ਉਹਦਾ ਜ਼ੋਰ ਜ਼ਿਆਦਾ ਲੱਗਦਾ, ਜਦੋਂ ਉੱਤੋਂ ਦੀ ਘੁੰਮ ਕੇ ਆਉਂਦਾ ਉਹਨੂੰ ਘੇਰਾ ਵੀ ਜ਼ਿਆਦਾ ਪੈਂਦਾ, ਕਿਉਂਕਿ ਹੇਠਲੇ ਨੇ ਨਾਲ ਹੀ ਮੁੜ ਪੈਣਾ, ਉੱਪਰਲੇ ਨੇ ਉੱਪਰ ਦੀ ਘੁੰਮ ਕੇ ਉਹਨੂੰ ਘੇਰਾ ਵੀ ਜ਼ਿਆਦਾ ਪੈਣਾ। ਸੋ ਇਹ ਕਈ ਤਰ੍ਹਾਂ ਦੀਆਂ ਜਿਹੜੀਆਂ ਹੈਗੇ ਸੀ ਕੰਮਕਾਰ, ਜਾਂ ਕਈ ਤਰ੍ਹਾਂ ਦੇ ਇਹਨਾਂ ਨੂੰ ਪਸ਼ੂਆਂ ਨੂੰ ਬੁਲਾਉਣ ਦੇ, ਪਸ਼ੂਆਂ ਨੂੰ ਸਮਝਾਉਣ ਦੇ ਕਈ ਸ਼ਬਦ ਸੀ ਉਹਨਾਂ ਸਮੇਂ, ਜੋ ਸਾਰੇ ਹੁਣ ਗਵਾ ਚੁੱਕੇ ਆ। ਇਹ ਵੀਡੀਓ ਜਿਹੜੀ ਆ ਇਹ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ, ਅਤੇ ਉਹਦੇ ਨਾਲ ਨਾਲ ਬਜ਼ੁਰਗਾਂ ਨੂੰ ਵੀ ਦਿਖਾਇਓ। ਆਪਦਾ ਪੁਰਾਣਾ ਪੰਜਾਬ ਦੇਖ ਕੇ ਉਹ ਖੁਸ਼ ਹੋਣਗੇ, ਤੇ ਅੱਗੇ ਵੀ ਨਾਲ ਤੁਸੀਂ ਦੇਖੀ ਜਾਓ। ਅਖੀਰ ਤੇ ਆਪਾਂ ਇਸ ਵੀਰ ਨਾਲ ਗੱਲ ਵੀ ਕਰਾਂਗੇ ਕਿ ਇਹ ਦਿਹਾੜੀ 'ਚ ਕਿੰਨੀ ਪੈਲੀ ਵਾਹ ਲੈਂਦਾ, ਤਾਂ ਕੀ ਇਹ ਕਿਰਾਇਆ ਵੀ ਕਰਦਾ, ਜੇ ਕਿਰਾਇਆ ਕਰਦਾ ਹੈ ਤੇ ਉਹ ਕਿੰਨਾ ਆ, ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਬਸ ਤੁਸੀਂ ਮੇਰੇ ਨਾਲ ਜੁੜੇ ਰਹੋ ਅਖੀਰ ਤੱਕ। ਆ ਜਾਓ। ਜਿਵੇਂ ਹੁਣ ਦੇ ਤਕਨੀਕੀ ਯੁੱਗ ਦੇ ਵਿੱਚ ਡਰਿੱਲ ਨੂੰ ਉੱਚਾ ਨੀਵਾਂ ਕੀਤਾ ਜਾਂਦਾ ਹੈ, ਉਵੇਂ ਇਹ ਜਿਹੜੀਆਂ ਡਰਿੱਲਾਂ ਹੈ ਇਹਨਾਂ ਨੂੰ ਵੀ ਉੱਚਾ ਨੀਵਾਂ ਕਰਨ ਦੀ ਤਕਨੀਕ ਸੀ। ਕਿੰਨਾ ਕੁ ਫਾਲਾ ਤੁਸੀਂ ਥੱਲੇ, ਕਿੰਨੀ ਡੂੰਘੀ ਕਣਕ ਕੇਰਨੀ ਆ, ਕਿੰਨੀ ਉੱਚੀ ਰੱਖਣੀ ਆ, ਜ਼ਮੀਨ ਜ਼ਿਆਦਾ ਗਿੱਲੀ ਹੈ ਤਾਂ ਉੱਚੀ ਰੱਖਣੀ ਆ, ਜੇ ਜਵੱਤਰ ਘੱਟ ਆ ਤਾਂ ਡੂੰਘਾ ਫਾਲਾ ਜਾਣਾ ਚਾਹੀਦਾ। ਇਹਦੀ ਸੈਟਿੰਗ ਜਿਹੜੀ ਆ ਉਹ ਵੀ ਦਿੱਤੀ ਹੋਈ ਸੀ। ਲਓ ਜੀ, ਕਿਸਾਨ ਨੇ ਡਰਿੱਲ ਲਈ ਜੇ ਖੋਲ, ਤੇ ਡਰਿੱਲ ਬੰਦ ਕਰਕੇ ਹੁਣ ਇਹਨੇ ਰੇੜੇ ਤੇ ਲੱਦ ਲੈਣੀ ਆ। ਤੇ ਉਧਰੋਂ ਜਿਹੜਾ ਹੈਗਾ ਮਸਜਿਦ ਦੇ ਵਿੱਚੋਂ ਨਮਾਜ਼ ਪੜ੍ਹਨ ਦੀ ਆਵਾਜ਼ ਵੀ ਤੁਹਾਨੂੰ ਮੱਠੀ ਮੱਠੀ ਸੁਣਾਈ ਦਿੰਦੀ ਹੋਵੇਗੀ। ਕਿੰਨਾ ਸੋਹਣਾ ਦ੍ਰਿਸ਼ ਆ ਪੰਜਾਬ ਦਾ। ਕਿਤੇ ਗੁਰਦੁਆਰਿਆਂ 'ਚੋਂ ਸਾਡੇ ਪਾਠੀ ਸਾਹਿਬਾਨ ਬੋਲਦੇ ਨੇ, ਕਿਤੇ ਮੰਦਰਾਂ ਦੀ ਆਵਾਜ਼ ਆਉਂਦੀ ਆ, ਕਿਤੇ ਮਸਜਿਦਾਂ ਦੇ ਵਿੱਚੋਂ ਮੌਲਵੀ ਸਾਹਿਬ ਜਿਹੜਾ ਉਹ ਬੋਲ ਰਹੇ ਹੁੰਦੇ ਨੇ। ਤਾਂ ਇਹਨੇ ਹੁਣ ਰੇੜੇ ਤੇ ਲੱਦ ਲੈਣਾ ਤੇ ਫਿਰ ਪਾ ਲੈਣਾ ਸੁਹਾਗਾ। ਡਰਿੱਲ ਦੇ ਅਗਲੇ ਬੰਨੇ ਜਿਹੜੀ ਆ ਲੱਕੜ ਇਹਨੇ ਫੜੀ ਹੋਈ ਆ, ਇਹਨੂੰ ਬੇਲ ਕਹਿੰਦੇ ਆ। ਤੇ ਇਵੇਂ ਹਲ ਦਾ ਫਾਲਾ ਹੁੰਦਾ ਪਿੱਛੇ, ਤੇ ਉਹਦੀ ਬੇਲ ਜਿਹੜੀ ਆ ਉਹ ਅੱਗੇ ਪੰਜਾਲੀ ਦੇ ਵਿੱਚ ਫਸਾ ਕੇ ਤੇ ਉਹਨੂੰ ਬੰਨ੍ਹ ਦਿੱਤਾ ਜਾਂਦਾ ਰੱਸਿਆਂ ਦੇ ਨਾਲ। ਲਓ ਜੀ, ਇਹ ਸੁਹਾਗਾ ਹੈ, ਛੋਟਾ ਸੁਹਾਗਾ ਜਿਹੜਾ ਹੈਗਾ ਉਹ ਬਲਦਾਂ ਦੇ ਪਿੱਛੇ ਪਾ ਕੇ ਕਿਸਾਨ ਜਿਹੜੇ ਆ ਉਹ ਸੁਹਾਗਾ ਫੇਰਦੇ ਹੁੰਦੇ ਸੀ। ਇਹ ਪੰਜਾਲੀ ਬਲਦਾਂ ਨੂੰ ਪਾਈ ਹੋਈ ਆ, ਮੈਂ ਅਗਲੇ ਸਿਰੇ ਤੋਂ ਵੀ ਦਿਖਾਵਾਂਗਾ। ਤੇ ਇਹ ਹੁਣ ਰੱਸੇ ਪਾ ਕੇ 2 ਕੰਨੀਆਂ ਤੇ ਸੁਹਾਗੇ ਤੇ, ਆਹ ਦੇਖੋ ਇੰਝ ਰੱਸੇ ਪਾ ਕੇ ਇਹਨੂੰ ਬੰਨ੍ਹ ਦਿੱਤਾ ਜਾਂਦਾ ਸੀਗਾ। ਇਹ ਵਲ ਜਾਨੀ ਬਰਾਬਰ ਕਰਨ ਵਾਸਤੇ ਵਲ ਦਿੰਦੇ ਸੀ ਵੀ ਦੋਵੇਂ ਰੱਸੇ ਜਿਹੜੇ ਉਹ ਪ੍ਰੋਪਰ ਬਰਾਬਰ ਹੋ ਜਾਣ, ਤਾਂ ਕਿ ਵਾਧ ਘਾਟ ਜਿਹੜੀ ਹੈ ਨਾ ਉਹ ਨਾ ਹੋਵੇ। ਤਾਂ ਇਹ ਰੱਸੇ ਬਰਾਬਰ ਕਰਕੇ ਤੇ ਇਹ ਹੁਣ ਫੇਰ ਦੇਗਾ ਸੁਹਾਗਾ ਜਿਹੜੇ ਥਾਂ ਦੇ ਵਿੱਚ ਇਹਨੇ ਕਣਕ ਕੇਰੀ ਸੀ। ਤੇ ਆ ਜਾਓ ਤੁਸੀਂ ਅੱਗੇ ਦੇਖੋ। ਅੱਗੇ ਇਸ ਕਿਸਾਨ ਨਾਲ ਗੱਲ ਵੀ ਕਰਾਵਾਂਗੇ ਤੇ ਪੁੱਛਾਂਗੇ ਇਹਨੂੰ ਕਿ ਇੱਕ ਦਿਨ ਵਿੱਚ ਇਹਦੇ ਬਲਦ ਕਿੰਨੀ ਥਾਂ ਵਾਹ ਦਿੰਦੇ ਨੇ ਤੇ ਬਲਦਾਂ ਨੂੰ ਖਵਾਉਂਦਾ ਕੀ ਆ। ਉਹ ਸਾਰੀਆਂ ਗੱਲਾਂ ਅਖੀਰ ਤੇ ਹੋਣਗੀਆਂ। ਨਾਲ ਨਾਲ ਜੁੜੇ ਰਿਹਾ ਕਰੋ ਤੇ ਸ਼ੇਅਰ ਕਰਦੇ ਰਿਹਾ ਕਰੋ ਮਿੱਤਰੋ। ਕਿੰਨੀਆਂ ਸੋਹਣੀਆਂ ਚੀਜ਼ਾਂ ਉਸ ਪੁਰਾਤਨ ਪੰਜਾਬ ਦੀਆਂ, ਉਹਨਾਂ ਬਜ਼ੁਰਗਾਂ ਦੀਆਂ ਗੱਲਾਂ ਤੁਹਾਡੇ ਨਾਲ ਮੈਂ ਕਰਵਾਉਣਾ ਵਾ। ਹਖਾਰ ਹੋ ਗਈ ਕਰਮਾਂ ਵਾਲਿਆ। ਕਿਸਾਨ ਹੁਣ ਜਿਹੜੀ ਕਣਕ ਬੀਜੀ ਸੀ ਉਹਦੇ ਉੱਤੇ ਸੁਹਾਗਾ ਮਾਰ ਰਿਹਾ, ਤੇ ਉਹਦੇ ਨਾਲ ਜਿਹੜੀ ਆ ਬਲਦਾਂ ਦੀ ਤੈਨੂੰ ਅੱਲਾ ਦਾ ਬੋਲੀ ਆ ਜਿਹਦੇ ਨਾਲ ਇਹਨਾਂ ਨੂੰ ਅੱਗੇ ਪਿੱਛੇ ਕਰਦੇ ਆ, ਉਹ ਨਾਲ ਨਾਲ ਉਹ ਬੋਲੀ ਵੀ ਬੋਲਦੇ ਆ। ਤਖਤ ਬਣੇ ਤਹਾਂ ਬੰਨੇ, ਤੈਨੂੰ ਅੱਲਾ ਦਾ ਆਸਰਾ ਤਹਾਂ। ਦੇਖੋ ਕਿਵੇਂ ਕਿਸਾਨ ਦੀ ਬੋਲੀ ਜਿਹੜੀ ਆ ਉਹ ਪਸ਼ੂ ਸਮਝ ਜਾਂਦੇ ਆ। ਹਟ ਰੇ, ਹਟ ਪੁੱਤ ਹਟ।
ਜਿਵੇਂ ਕਹਿੰਦੇ ਨਾ ਅੱਜ ਰੋ ਰਿਹਾ ਪੰਜਾਬ ਧਾਹਾਂ ਮਾਰ ਬੇਲੀਆ, ਮੁੱਕ ਗਈ ਤਰਿੰਜਣਾ ਚੋਂ ਚਰਖੇ ਦੀ ਘੂਕ, ਉਵੇਂ ਮੁੱਕੀ ਜਾਂਦਾ ਦਿਲਾਂ ਚੋਂ ਪਿਆਰ ਬੇਲੀਆ। ਸਾਈਡ ਤੇ ਹੋ ਜਾ, ਸਾਈਡ ਤੇ। ਪਸ਼ੂਆਂ ਦੇ ਨਾਲ ਜਿਹੜੀ ਵਾਹੀ ਆ ਉਰੇ ਕਿੰਨੀ ਔਖੀ ਹੁੰਦੀ ਸੀ, ਕਿਸ ਤਰੀਕੇ ਦੇ ਨਾਲ ਕਿਸਾਨ ਸਵੇਰੇ ਉੱਠ ਕੇ ਜਾ ਕੇ ਬਲਦਾਂ ਨਾਲ ਉਰੇ ਰੱਖ, ਤੈਨੂੰ ਖੈਰ ਹੋ ਗਈ ਸੋਹਣੇ ਲਾਲ ਨੂੰ। ਸੀ ਉਸ ਤੋਂ ਬਾਅਦ ਪਾਣੀ ਦੇ ਕੋਈ ਪ੍ਰਬੰਧ ਨਹੀਂ ਸੀ ਹੁੰਦੇ, ਜਾਂ ਬਰਸਾਤਾਂ ਤੇ ਆਸਰਾ ਹੁੰਦਾ ਸੀ ਤੇ ਜਾਂ ਖੂਹਾਂ ਦਾ ਆਸਰਾ ਕਿਸਾਨੀ ਨੂੰ ਹੁੰਦਾ ਸੀਗਾ। ਅੱਜ ਕੱਲ ਮੋਟਰਾਂ ਵੀ ਆ ਗਈਆਂ, ਟਰੈਕਟਰ ਵੀ ਆ ਗਏ, ਕਿਸਾਨੀ ਸੌਖੀ ਹੋ ਗਈ ਆ। ਇਹ ਪੁਰਾਣੀ ਕਿਸਾਨੀ ਦਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੁਰਾਣੇ ਕਿਸਾਨ ਜਿਹੜੇ ਆ ਉਹ ਕਿੰਨੀ ਮਿਹਨਤ ਕਰਦੇ ਹੁੰਦੇ ਸੀਗੇ ਤੇ ਕਿੰਨੀ ਮਿਹਨਤ ਕਰਨ ਤੋਂ ਬਾਅਦ ਰੋਟੀ ਉਹਨਾਂ ਦੇ ਬੱਚਿਆਂ ਨੂੰ ਨਸੀਬ ਹੁੰਦੀ ਸੀ। ਤਾਂ ਰੱਖ ਲਾ, ਤੈਨੂੰ ਅੱਲਾ ਦਾ ਆਸਰਾ ਤਾਂ ਤੱਤਾ ਬਣੇ। ਸੋ ਇਹ ਆ ਉਹ ਪੁਰਾਣੀ ਖੇਤੀ ਕਰਨ ਦੇ ਤਰੀਕੇ ਜਿਹੜੇ ਤੁਹਾਨੂੰ ਅਸੀਂ ਦਿਖਾਏ ਆ। ਮੈਨੂੰ ਲੱਗਦਾ ਕਿ ਸਾਡਾ ਇਹ ਤੁਹਾਨੂੰ ਬਹੁਤ ਚੰਗਾ ਲੱਗਾ ਹੋਊਗਾ ਤੇ ਤੁਸੀਂ ਇਸ ਨੂੰ ਪੂਰਾ ਇੰਜੋਏ ਕੀਤਾ ਹੋਊਗਾ ਤੇ ਬੱਚਿਆਂ ਨੂੰ ਵੀ ਪਤਾ ਲੱਗਾ ਹੋਊਗਾ ਕਿ ਕਿਸਾਨ ਜਿਹੜੇ ਆ ਉਹ ਕਿਸ ਤਰੀਕੇ ਦੇ ਨਾਲ ਪੁਰਾਣੇ ਸਮਿਆਂ ਦੇ ਵਿੱਚ ਖੇਤੀ ਕਰਦੇ ਸੀ, ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ, ਤੇ ਕਿਵੇਂ ਉਹ ਕਣਕਾਂ ਬੀਜਦੇ ਸੀਗੇ। ਤੈਨੂੰ ਕਰਮਾਂ ਵਾਲਿਆ ਖੈਰ ਹੋ ਗਈ ਉਰੇ। ਕੱਲੀ ਕਣਕ ਹੀ ਨਹੀਂ, ਜਦੋਂ ਕਿਤੇ ਝੋਨੇ ਦੀ ਫਸਲ ਜਦੋਂ ਬੀਜੀ ਜਾਂਦੀ ਸੀ ਉਦੋਂ ਜਿਹੜਾ ਰਫੱਡ ਮਾਰੀਦਾ ਸੀ, ਕੱਦੂ ਕਰੀਦਾ ਸੀ, ਉਹ ਵੀ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਹੀ ਕਿਸਾਨ ਸੁਹਾਗਾ ਉਹਦੇ ਚ ਮਾਰਦੇ ਸੀ, ਹਲ ਮਾਰਦੇ ਸੀਗੇ। ਤੇ ਅੱਜ ਕਣਕ ਦੀ ਬਿਜਾਈ ਆ, ਸੋ ਤੁਸੀਂ ਦੇਖਿਆ ਕਰਮਾਂ ਵਾਲਿਆ ਤਾਂ ਉਹਨੇ ਆਪਣਾ ਸੁਹਾਗਾ ਜਿਹੜਾ ਉਹ ਫਾਈਨਲ ਕਰ ਲਿਆ। ਆ ਜਾ ਉਰੇ। ਕਿੰਨੇ ਸਬਰ ਦੇ ਨਾਲ ਦੇਖੋ ਤੁਸੀਂ ਪਸ਼ੂ ਜਿਹੜੇ ਆ ਉਹਨਾਂ ਨੂੰ ਪਤਾ ਹੈ ਕਿ ਸਾਰਾ ਕੰਮ ਮੁਕਾ ਕੇ ਹੀ ਸਾਨੂੰ ਜਿਹੜਾ ਹੈਗਾ ਵੇਲ ਮਿਲਣੀ ਆ, ਛੁੱਟੀ ਮਿਲਣੀ ਆ। ਤਾਂ ਇਹ ਕਿਸਾਨ ਜਿਹੜੇ ਆ ਇੱਕ ਵੱਖਰੀ ਕਿਸਮ ਦੀ ਖੁਰਾਕ ਵੀ ਇਹਨਾਂ ਨੂੰ ਦਿੰਦੇ ਆ। ਜਿਵੇਂ ਜਿਵੇਂ ਮੌਸਮ ਬਦਲਦਾ ਉਵੇਂ ਉਵੇਂ ਇਹਨਾਂ ਬਲਦਾਂ ਨੂੰ ਤੇਲ ਜਾਂ ਹੋਰ ਵੱਖਰੀਆਂ ਵੱਖਰੀਆਂ ਕੌੜੀਆਂ ਕਸੈਲੀਆਂ ਚੀਜ਼ਾਂ ਵੀ ਦਿੰਦੇ ਆ ਤਾਂ ਕਿ ਇਹਨਾਂ 'ਚ ਤਾਕਤ ਬਣੀ ਰਵੇ। ਹੁਣ ਕਰਦੇ ਕਿਸਾਨ ਨਾਲ ਗੱਲ ਤੇ ਆ ਜਾਓ, ਸੁਣੋ ਤੁਸੀਂ ਕਿਸਾਨ ਕੀ ਕਹਿੰਦਾ, ਕਿੰਨੀ ਇਹਨਾਂ ਤੋਂ ਆਮਦਨ ਆ ਤੇ ਕਿੰਨੀ ਪੈਲੀ ਵਾਹੁੰਦਾ। ਆ ਜਾਓ ਸੁਣੋ। 45। ਅੱਛਾ, ਤੇ ਇਹਦੇ ਸਾਈਡਾਂ ਤੇ ਕਿੱਲੀਆਂ ਹੀ ਠੋਕੀਆਂ ਉਹਨਾਂ ਨੂੰ ਅਰਲੀਆਂ। ਅਰਲੀ ਕਹਿੰਦੇ ਜੀ? ਹਾਂਜੀ। ਅੱਛਾ ਅੱਛਾ, ਚਲੋ ਲਾ ਬਸ ਖੋਲ ਲਓ ਤੁਸੀਂ। ਅੱਲਾ ਵਾਰਸ। ਤੇ ਸਾਰੇ ਦਿਨ ਚ ਕਿਸਾਨ ਜੇ ਹਲ ਵਾਵੇ ਤੇ ਕਿੰਨੀ ਪੈਲੀ ਵਾਹ ਲੈਂਦਾ? ਡਰਿਲ ਦਾ ਕਿ ਜਾਂ ਆਪਣਾ ਇਕੱਲਾ ਹਲ ਕਿੱਲਾ ਬਾਲ ਲੈਂਦਾ ਬੰਦਾ। 1 ਕਿੱਲਾ ਵਗ ਜਾਂਦਾ? ਹਾਂਜੀ, ਕਿੱਲਾ ਬਾਹ ਕੇ ਸੁਹਾਗ ਲੈਂਦਾ। ਤੇ ਪਸ਼ੂ ਥੱਕਦੇ ਨਹੀਂ ਜੀ? ਥੱਕਦੇ ਇਹਨਾਂ ਨੂੰ ਗੁਜਾਬ ਵੀ ਪੂਰੀ ਦੇਣੀ ਪੈਂਦੀ ਹੈ ਨਾ। ਅੱਛਾ ਜੀ। ਹਾਂਜੀ। ਤੇ ਖੁਰਾਕ ਦੂਜੇ ਪਸ਼ੂਆਂ ਨੂੰ ਵੱਖਰੀ ਦਿੰਦੇ ਹੋ? ਹਾਂਜੀ, ਇਹਨਾਂ ਨੂੰ ਇਹ ਆਪਣਾ ਘੇ ਦੇਈਦਾ, ਵਿੱਚ ਹਾਲੋਂ ਪਾ ਕੇ ਤੇ ਕਾੜ ਕੇ ਗੁੜ ਪਾ ਕੇ ਦੇਈਦਾ। ਅੱਛਾ। ਹਾਂਜੀ। ਇਹ ਦੂਜੇ ਪਸ਼ੂਆਂ ਨੂੰ ਵੱਖਰਾ ਦਿੰਦੇ ਹੋ ਰਸਮ? ਹਾਂ, ਜੋ ਉਹਨਾਂ ਨੂੰ ਦੂਸਰਾ ਉਹਦੀ ਮੰਮਣੀ ਹੁੰਦੀ ਆ ਜਾਂ ਆਪਣਾ ਖਾਲ ਬੰਡਾ ਜੇ ਉਹ। ਤੇ ਤੁਸੀਂ ਇਹਨਾਂ ਨਾਲ ਕਿੰਨੀ ਥਾਂ ਵਾਹੁੰਦੇ ਹੋ ਹਰ ਸਾਲ? ਹਰ ਸਾਲ ਤਾਂ ਮਾਸ਼ਾਅੱਲਾ ਇਹਨਾਂ ਦਾ ਅਸੀਂ ਤਾਂ ਕਿੱਲਿਆਂ ਦੇ ਕਿੱਲੇ ਘੇਰ ਲਈ ਦੇ ਕਣਕ ਦੇ। ਅੱਛਾ ਜੀ। ਅੱਜ ਵੀ 6-7 ਕਨਾਲ ਥਾਂ ਘੇਰਿਆ, ਉਹਦਾ ਕਿੱਲਾ ਵੀ ਘੇਰ ਲਈਦਾ, 2 ਕਿੱਲੇ ਵੀ ਕੱਢ ਲਈਦੇ ਇੱਕ ਜਗ੍ਹਾ ਹੋਵੇ ਤਾਂ। ਅੱਛਾ, ਕਿਰਾਏ ਤੇ ਕਰਦੇ ਹੋ ਕਿ ਆਪਦੀ ਵਾਹੁੰਦੇ ਹੋ? ਆਪਣੀ ਵੀ ਵਾਹੁੰਦੇ ਆ ਤੇ ਕਿਰਾਏ ਤੇ ਵੀ ਕਰਦੇ ਆ। ਕਿਰਾਇਆ ਕੀ ਰੇਟ ਲੈਂਦੇ ਹੋ ਕਿੱਲਾ ਜੇ ਵਾਹੁੰਦੇ ਹੋ ਤਾਂ ਬੀਜਦੇ ਹੋ ਤਾਂ? ਕਿੱਲੇ ਦੀ 1000 ਰੁਪਇਆ, ਆਪਣਾ ਵਿਗੇ ਦੀ 1000 ਰੁਪਇਆ ਚੱਲਦੀ ਹੈ ਟਰੈਕਟਰ ਵਾਲੀ ਵਾਹੀ ਆ। ਵਾਹੀ? ਹਾਂਜੀ। ਤੇ ਬਿਜਾਈ? ਬਿਜਾਈ ਜਿਹੜੀ ਇਹਦੀ ਹੈਗੀ ਆ ਆਪਣਾ 3000 ਰੁਪਇਆ। 3000 ਕਿੱਲੇ ਦਾ। ਅੱਛਾ ਅੱਛਾ, ਬਮਾਏ ਸੁਹਾਗਾ ਵਿੱਚ ਹੀ। ਅੱਛਾ, ਨਾਲ ਕਿਰਾਇਆ ਵੀ ਕਰ ਲੈਂਦੇ ਹੋ? ਨਾਲ ਕਿਰਾਏ ਦਾ, ਆ ਵੀ ਕਿਰਾਏ ਦਾ ਕੀਤਾ। ਅੱਛਾ, ਇਹ ਵੀ ਕਿਰਾਏ ਦਾ ਸੀ? ਇਹ ਵੀ ਕਿਰਾਏ ਦਾ ਕੀਤਾ। ਠੀਕ ਹੈ ਜੀ, ਥੈਂਕ ਯੂ। ਆਪਣੀ ਜਾਤੀ ਜ਼ਮੀਨ ਕੋਈ ਨਹੀਂ ਹੈਗੀ। ਅੱਛਾ ਅੱਛਾ, ਮਿਹਨਤ ਆਪਣੀ ਕਰਦੇ ਪਏ। ਮਿਹਨਤ ਕਰਦੇ ਹੋ ਤੁਸੀਂ? ਮਿਹਨਤ ਕਰਦੇ। ਚਲੋ ਵਧੀਆ। ਟਰੈਕਟਰ ਆ ਗਏ ਤੇ ਟਰੈਕਟਰਾਂ ਨਾਲ ਤੁਹਾਨੂੰ ਫਰਕ ਨਹੀਂ ਪਿਆ? ਫਿਰ ਟਰੈਕਟਰ ਆਪਦਾ ਕੰਮ ਕਰਨ ਲੱਗ ਗਏ ਤੇ ਇਹਨਾਂ ਨੂੰ ਕੰਮ ਘੱਟ ਨਹੀਂ ਗਿਆ ਇਹਨਾਂ ਦਾ? ਇਹਨਾਂ ਦਾ ਕੰਮ ਬਹੁਤ ਆ ਜੇ ਕਰਨਾ ਹੋਵੇ ਤਾਂ। ਇਹ ਮੁੱਕਦਾ ਹੀ ਨਹੀਂ। ਲੋਕੀ ਇੱਥੇ ਜਰਾ ਪੈਸੇ ਤੋਂ ਥੋੜੇ ਜਿਹੇ ਨਾ ਫਿਰ ਜਿਹੜੇ ਉਨੇ ਲਵਾਉਂਦੇ ਜਿੰਨੇ ਮਾਂ ਜਿਹੜੇ ਡਰਿਲ ਦੇ ਹੁੰਦੇ ਆ। ਅੱਛਾ ਜੀ। ਇਸ ਕਰਕੇ ਥੋੜਾ ਜਿਹਾ ਕੰਮ ਘਟਾਇਆ ਹੈ। ਜਿਹੜਾ ਪੈਸੇ ਦੇਵੇ ਨਗਦ ਉਹਦਾ ਕਰ ਦਈਦਾ। ਕੁਛ ਨਹੀਂ ਚੱਲਦਾ ਬੰਦਾ। ਕਦੀ ਕਿਸਾਨ ਨੂੰ ਤੁਸੀਂ ਆਪਦੇ ਜਾਨਵਰਾਂ ਦੇ ਨਾਲ ਗੱਲਾਂ ਕਰਦੇ ਸੁਣਿਆ? ਜੇ ਨਹੀਂ ਸੁਣਿਆ ਤਾਂ ਅੱਜ ਸੁਣ ਲਓ। ਦੇਖੋ ਕਿਸਾਨ ਕਿਵੇਂ ਆਪਣੇ ਬਲਦਾਂ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦਾ। ਤੱਤਾ ਤੱਤਾ, ਪੈਰ ਪੈਰ,
ਉੱਪਰ ਉੱਪਰ ਹੇਠਾਂ ਹੇਠਾਂ ਇਹ ਕਿਵੇਂ ਗੱਲਾਂ ਕਰਦਾ ਤੇ ਕਿਵੇਂ ਸਮਝਦੇ ਨੇ, ਦੇਖੋ ਸਾਰੀ ਸਟੋਰੀ। ਲੈਲਪੁਰ ਦਾ ਨਾਂ ਜੱਗੇ ਜੱਟ ਨਾਲ ਜੁੜਿਆ, ਜੱਗੇ ਮਾਰਿਆ ਲੈਲਪੁਰ ਡਾਕਾ। ਅੱਜ ਤੁਹਾਨੂੰ ਫਿਰ ਲੈਲਪੁਰ ਲੈ ਕੇ ਆਏ ਆ। ਲਹਿੰਦੇ ਪੰਜਾਬ ਦੇ ਲੈਲਪੁਰ ਦਾ ਇਹ ਪਿੰਡ ਆ ਚੀਚਾ, ਚੀਚਾ 254। ਚੀਚਾ ਪਿੰਡ ਫੈਸਲਾਬਾਦੋਂ ਤੁਰੀਏ ਤਾਂ ਉਕਾੜੇ ਤੇ ਸਮੁੰਦਰੀ ਨੂੰ ਜਿਹੜੀ ਸੜਕ ਜਾਂਦੀ ਆ ਉਹਦੇ ਬਿਲਕੁਲ ਉੱਪਰ ਆ। ਤਾਂ ਇਸ ਪਿੰਡ ਦੇ ਵਿੱਚ ਆਪਾਂ ਇਸ ਕਿਸਾਨ ਦੇ ਨਾਲ ਕਰਾਂਗੇ ਗੱਲਾਂ ਬਾਤਾਂ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਕਿਵੇਂ ਹੁੰਦੀ ਸੀ ਪੁਰਾਣੀ ਖੇਤੀ, ਨਾਲੇ ਕਣਕ ਬੀਜਾਂਗੇ ਤੇ ਫਿਰ ਮਾਰਾਂਗੇ ਸੁਹਾਗਾ। ਆਜੋ ਮੇਰੇ ਨਾਲ। ਸੁਣ ਕੁੱਕੜ ਦੀ ਬਾਂਗ ਨੂੰ ਜਾਗ ਪਏ ਕਿਰਸਾਨ, ਹੱਥੀਂ ਦੰਦਲ ਦਾਤੀਆਂ ਖੇਤਾਂ ਦੇ ਵੱਲ ਜਾਣ, ਚਿੜੀ ਚੂਕਦੀ ਟਹਿਣੀਏ ਨੈਣਾ ਵਿੱਚ ਖੁਮਾਰ, ਸਾਂ ਸਾਂ ਕਰਦੀ ਸਿਰਾਂ ਤੋਂ ਉੱਡ ਜਾਂਦੀ ਕੋਈ ਡਾਰ। ਅੱਜ ਦੇ ਤਕਨੀਕੀ ਯੁੱਗ ਦੇ ਵਿੱਚ ਕਿਸਾਨ ਟਰੈਕਟਰ ਲੈ ਕੇ ਸੈਂਕੜੇ ਏਕੜ ਪੈਲੀ ਵਾਹ ਕੇ ਸ਼ਾਮ ਨੂੰ ਘਰੇ ਆ ਜਾਂਦਾ ਹੈ, ਪਰ ਉਦੋਂ ਇੱਕ ਹੀ ਹਲ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਸਾਂ ਅੱਧਾ ਕਿੱਲਾ ਜ਼ਮੀਨ ਵਾਹੀ ਜਾਂਦੀ ਸੀ। ਆਜੋ ਦੇਖੋ ਤੁਸੀਂ ਕਿੰਨੇ ਪਿਆਰ ਦੇ ਨਾਲ ਕਿਸਾਨ ਬਲਦਾਂ ਨਾਲ ਗੱਲਾਂ ਕਰਦਾ ਹੈ। ਕਣਕ ਬੀਜਣ ਲਈ ਜ਼ਮੀਨ ਪਹਿਲਾਂ ਤਿਆਰ ਕੀਤੀ ਹੋਈ ਆ, ਤਾਂ ਡਰਿੱਲ ਦੇ ਨਾਲ 4 ਪੋਰੀਆਂ ਨੇ, 4 ਓਰਾਂ ਨੇ ਡਰਿੱਲ ਦੀਆਂ, ਉਹਦੇ ਨਾਲ ਕਣਕ ਬੀਜਦਾ ਪਿਆ ਵਾ। ਦੇਖੋ ਸਾਡੇ ਇਹ ਚੀਜ਼ਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ ਕਿਤੇ ਵੀ ਸਾਨੂੰ ਇਹ ਦੇਖਣ ਲਈ ਨਹੀਂ ਮਿਲਦਾ ਕਿ ਬਲਦਾਂ ਨਾਲ ਖੇਤੀ ਅੱਜ ਵੀ ਹੁੰਦੀ ਹੋਵੇ। ਤਾਂ ਡਰਿੱਲ ਤੋਂ ਬਾਅਦ ਕਣਕ ਕੇਰਨ ਤੋਂ ਬਾਅਦ ਸੁਹਾਗਾ ਫੇਰਿਆ ਜਾਊਗਾ। ਬਲਦਾਂ ਦੀ ਵਾਹੀ ਜਿਹੜੀ ਆ ਉਹ ਕਿੰਨੀ ਔਖੀ ਹੁੰਦੀ ਆ, ਜਿੱਥੇ ਪਸ਼ੂ ਔਖੇ ਹੁੰਦੇ ਉੱਥੇ ਨਾਲ ਕਿਸਾਨ ਨੂੰ ਵੀ ਜਿਹੜਾ ਹੈਗਾ ਪੂਰੀ ਮੁਸ਼ੱਕਤ ਕਰਨੀ ਪੈਂਦੀ ਆ। ਇਹ ਡਰਿੱਲ ਦੇ ਨਾਲ ਕਣਕ ਦੀ ਬਿਜਾਈ ਹੋ ਰਹੀ ਆ, ਤੇ ਇਹ ਪਹਿਲਾਂ ਇਸੇ ਤਰੀਕੇ ਦੇ ਨਾਲ ਬਲਦਾਂ ਦੇ ਨਾਲ ਝੋਟਿਆਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ। ਤੇ ਜਿਹੜੇ ਕਿਸਾਨ ਆ ਉਹ ਸਵੇਰੇ ਤੜਕੇ ਉੱਠ ਕੇ ਕੁੱਕੜ ਦੀ ਬਾਂਗ ਦੇ ਨਾਲ ਕਿਸਾਨ ਉੱਠਦਾ ਸੀਗਾ ਤੇ ਆਪਣੇ ਖੇਤਾਂ 'ਚ ਜਾ ਕੇ ਵਾਹੀ ਕਰਦਾ ਸੀਗਾ। ਸੋ ਇਹ ਵੇਖੋ ਤੁਸੀਂ ਅੱਜ ਵੀ ਬੜੇ ਸਮਿਆਂ ਬਾਅਦ ਅੱਜ ਡਰਿੱਲ ਵੇਖਣ ਨੂੰ ਮਿਲੀ ਹੈ ਕਿ ਡਰਿੱਲ ਦੇ ਨਾਲ ਉਹ ਵੀ ਪਸ਼ੂਆਂ ਦੇ ਨਾਲ ਜਿਹੜੀ ਹੈਗੀ ਆ ਖੇਤੀ ਉਹ ਕਿਸਾਨ ਕਰ ਰਹੇ ਆ। ਕਿਸਾਨ ਆਪਣੇ ਪਸ਼ੂਆਂ ਦੇ ਨਾਲ ਜਿਹੜੀਆਂ ਗੱਲਾਂ ਕਰ ਰਿਹਾ, ਜਿਹੜਾ ਉਹਨਾਂ ਨੂੰ ਇਸ਼ਾਰੇ ਕਰ ਰਿਹਾ, ਇਹ ਰਮਜ਼ਾਂ ਜਿਹੜੀਆਂ ਕਿਸਾਨ ਦੀਆਂ ਸਿਰਫ ਉਹਦੇ ਪਸ਼ੂ ਸਮਝ ਸਕਦੇ ਆ। ਜਿਵੇਂ ਤੱਤਾ ਤੱਤਾ, ਪੈਰ ਪੈਰ, ਹੇਠਾਂ ਹੇਠਾਂ ਕਹੀ ਜਾਂਦਾ, ਕਦੀ ਕਹਿੰਦਾ ਉੱਪਰ ਚੱਲ, ਵੱਟ ਵਾਲੇ ਪਾਸੇ ਨਹੀਂ ਜਾਣਾ, ਵੱਟ ਤੋਂ ਥੱਲੇ ਕਿਵੇਂ ਰਹਿਣਾ, ਸਿੱਧਾ ਤੁਰਨਾ, ਠੀਕ ਹੈ ਜੀ। ਉੱਪਰਲੇ ਦੇ ਇਸ਼ਾਰੇ ਵੱਖਰੇ ਆ, ਹੇਠਲੇ ਬਲਦ ਯਾਨੀ ਖੱਬੇ ਪਾਸੇ ਵਾਲੇ ਦੇ ਵੱਖਰੇ ਆ, ਸੱਜੇ ਪਾਸੇ ਵਾਲੇ ਦੇ ਇਸ਼ਾਰੇ ਵੱਖਰੇ ਆ। ਜਦੋਂ ਉਹਨੂੰ ਇਸ਼ਾਰਾ ਕਰਦਾ ਤਾਂ ਉਹ ਬਲਦ ਆਪਦੇ ਵਾਲੇ ਪਾਸੇ ਖਿੱਚਦਾ, ਜਦੋਂ ਹੇਠਲੇ ਨੂੰ ਇਸ਼ਾਰਾ ਕਰਦਾ ਤਾਂ ਹੇਠਲਾ ਬਲਦ ਆਪਦੇ ਵਾਲੇ ਪਾਸੇ ਖਿੱਚਦਾ ਤੇ ਪਰਲਾ ਘੁੰਮ ਕੇ ਗੇੜਾ ਲੈ ਆਉਂਦਾ। ਪਰਲੇ ਬਲਦ ਨੂੰ ਉੱਪਰ ਵਾਲਾ, ਉੱਤੇ ਵਾਲਾ ਬਲਦ ਕਹਿੰਦੇ। ਜਿਹੜਾ ਤਗੜਾ ਬਲਦ ਹੁੰਦਾ ਜਾਂ ਸਿਆਣਾ ਬਲਦ ਹੁੰਦਾ ਉਹਨੂੰ ਉੱਤੇ ਵਾਲੇ ਪਾਸੇ ਲਾਉਂਦੇ ਆ, ਕਿਉਂਕਿ ਗੇੜਾ ਖੱਬੇ ਪਾਸੇ ਨੂੰ ਮੁੜਨਾ ਹੁੰਦਾ। ਇਸ ਕਰਕੇ ਸੱਜੇ ਪਾਸੇ ਜਿਹੜਾ ਬਲਦ ਲੱਗਦਾ ਉਹ ਤਗੜਾ ਬਲਦ ਜਿਹੜਾ ਹੁੰਦਾ ਜ਼ੋਰ 'ਚ ਉਹਨੂੰ ਲਾਉਂਦੇ ਆ। ਉਹਦਾ ਜ਼ੋਰ ਜ਼ਿਆਦਾ ਲੱਗਦਾ, ਜਦੋਂ ਉੱਤੋਂ ਦੀ ਘੁੰਮ ਕੇ ਆਉਂਦਾ ਉਹਨੂੰ ਘੇਰਾ ਵੀ ਜ਼ਿਆਦਾ ਪੈਂਦਾ, ਕਿਉਂਕਿ ਹੇਠਲੇ ਨੇ ਨਾਲ ਹੀ ਮੁੜ ਪੈਣਾ, ਉੱਪਰਲੇ ਨੇ ਉੱਪਰ ਦੀ ਘੁੰਮ ਕੇ ਉਹਨੂੰ ਘੇਰਾ ਵੀ ਜ਼ਿਆਦਾ ਪੈਣਾ। ਸੋ ਇਹ ਕਈ ਤਰ੍ਹਾਂ ਦੀਆਂ ਜਿਹੜੀਆਂ ਹੈਗੇ ਸੀ ਕੰਮਕਾਰ, ਜਾਂ ਕਈ ਤਰ੍ਹਾਂ ਦੇ ਇਹਨਾਂ ਨੂੰ ਪਸ਼ੂਆਂ ਨੂੰ ਬੁਲਾਉਣ ਦੇ, ਪਸ਼ੂਆਂ ਨੂੰ ਸਮਝਾਉਣ ਦੇ ਕਈ ਸ਼ਬਦ ਸੀ ਉਹਨਾਂ ਸਮੇਂ, ਜੋ ਸਾਰੇ ਹੁਣ ਗਵਾਚ ਚੁੱਕੇ ਆ। ਇਹ ਵੀਡੀਓ ਜਿਹੜੀ ਆ ਇਹ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਅਤੇ ਉਹਦੇ ਨਾਲ ਨਾਲ ਬਜ਼ੁਰਗਾਂ ਨੂੰ ਵੀ ਦਿਖਾਇਓ। ਆਪਦਾ ਪੁਰਾਣਾ ਪੰਜਾਬ ਦੇਖ ਕੇ ਉਹ ਖੁਸ਼ ਹੋਣਗੇ ਤੇ ਅੱਗੇ ਵੀ ਨਾਲ ਤੁਸੀਂ ਦੇਖੀ ਜਾਓ। ਅਖੀਰ ਤੇ ਆਪਾਂ ਇਸ ਵੀਰ ਨਾਲ ਗੱਲ ਵੀ ਕਰਾਂਗੇ ਕਿ ਇਹ ਦਿਹਾੜੀ 'ਚ ਕਿੰਨੀ ਪੈਲੀ ਵਾਹ ਲੈਂਦਾ, ਤਾਂ ਕੀ ਇਹ ਕਿਰਾਇਆ ਵੀ ਕਰਦਾ, ਜੇ ਕਿਰਾਇਆ ਕਰਦਾ ਤੇ ਉਹ ਕਿੰਨਾ ਆ, ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਬਸ ਤੁਸੀਂ ਮੇਰੇ ਨਾਲ ਜੁੜੇ ਰਹੋ ਅਖੀਰ ਤੱਕ। ਆਜੋ। ਜਿਵੇਂ ਹੁਣ ਦੇ ਤਕਨੀਕੀ ਯੁੱਗ ਦੇ ਵਿੱਚ ਡਰਿੱਲ ਨੂੰ ਉੱਚਾ ਨੀਵਾਂ ਕੀਤਾ ਜਾਂਦਾ ਹੈ, ਉਵੇਂ ਇਹ ਜਿਹੜੀਆਂ ਡਰਿੱਲਾਂ ਹੈ ਇਹਨਾਂ ਨੂੰ ਵੀ ਉੱਚਾ ਨੀਵਾਂ ਕਰਨ ਦੀ ਤਕਨੀਕ ਸੀ। ਕਿੰਨਾ ਕੁ ਫਾਲਾ ਤੁਸੀਂ ਥੱਲੇ, ਕਿੰਨੀ ਡੂੰਘੀ ਕਣਕ ਕੇਰਨੀ ਆ, ਕਿੰਨੀ ਉੱਚੀ ਰੱਖਣੀ ਆ, ਜ਼ਮੀਨ ਜ਼ਿਆਦਾ ਗਿੱਲੀ ਹੈ ਤਾਂ ਉੱਚੀ ਰੱਖਣੀ ਆ, ਜੇ ਜਵੱਤਰ ਘੱਟ ਆ ਤਾਂ ਡੂੰਘਾ ਫਾਲਾ ਜਾਣਾ ਚਾਹੀਦਾ। ਇਹਦੀ ਸੈਟਿੰਗ ਜਿਹੜੀ ਆ ਉਹ ਵੀ ਦਿੱਤੀ ਹੋਈ ਸੀ। ਲਓ ਜੀ, ਕਿਸਾਨ ਨੇ ਡਰਿੱਲ ਲਈ ਜੇ ਖੋਲ ਤੇ ਡਰਿੱਲ ਬੰਦ ਕਰਕੇ ਹੁਣ ਇਹਨੇ ਰੇੜੇ ਤੇ ਲੱਦ ਲੈਣੀ ਆ। ਤੇ ਉਧਰੋਂ ਜਿਹੜਾ ਹੈਗਾ ਮਸਜਿਦ ਦੇ ਵਿੱਚੋਂ ਨਮਾਜ਼ ਪੜ੍ਹਨ ਦੀ ਆਵਾਜ਼ ਵੀ ਤੁਹਾਨੂੰ ਮੱਠੀ ਮੱਠੀ ਸੁਣਾਈ ਦਿੰਦੀ ਹੋਵੇਗੀ। ਕਿੰਨਾ ਸੋਹਣਾ ਦ੍ਰਿਸ਼ ਆ ਪੰਜਾਬ ਦਾ। ਕਿਤੇ ਗੁਰਦੁਆਰਿਆਂ 'ਚੋਂ ਸਾਡੇ ਪਾਠੀ ਸਾਹਿਬਾਨ ਬੋਲਦੇ ਨੇ, ਕਿਤੇ ਮੰਦਰਾਂ ਦੀ ਆਵਾਜ਼ ਆਉਂਦੀ ਆ, ਕਿਤੇ ਮਸਜਿਦਾਂ ਦੇ ਵਿੱਚੋਂ ਮੌਲਵੀ ਸਾਹਿਬ ਜਿਹੜਾ ਉਹ ਬੋਲ ਰਹੇ ਹੁੰਦੇ ਨੇ। ਤਾਂ ਇਹਨੇ ਹੁਣ ਰੇੜੇ ਤੇ ਲੱਦ ਲੈਣਾ ਤੇ ਫਿਰ ਪਾ ਲੈਣਾ ਸੁਹਾਗਾ। ਡਰਿੱਲ ਦੇ ਅਗਲੇ ਬੰਨੇ ਜਿਹੜੀ ਆ ਲੱਕੜ ਇਹਨੇ ਫੜੀ ਹੋਈ ਆ, ਇਹਨੂੰ ਬੇਲ ਕਹਿੰਦੇ ਆ। ਤੇ ਇਵੇਂ ਹਲ ਦਾ ਫਾਲਾ ਹੁੰਦਾ ਪਿੱਛੇ, ਤੇ ਉਹਦੀ ਬੇਲ ਜਿਹੜੀ ਆ ਉਹ ਅੱਗੇ ਪੰਜਾਲੀ ਦੇ ਵਿੱਚ ਫਸਾ ਕੇ ਤੇ ਉਹਨੂੰ ਬੰਨ੍ਹ ਦਿੱਤਾ ਜਾਂਦਾ ਰੱਸਿਆਂ ਦੇ ਨਾਲ। ਲਓ ਜੀ, ਇਹ ਸੁਹਾਗਾ, ਛੋਟਾ ਸੁਹਾਗਾ ਜਿਹੜਾ ਹੈਗਾ ਉਹ ਬਲਦਾਂ ਦੇ ਪਿੱਛੇ ਪਾ ਕੇ ਕਿਸਾਨ ਜਿਹੜੇ ਆ
ਉਹ ਸੁਹਾਗਾ ਫੇਰਦੇ ਹੁੰਦੇ ਸੀ। ਇਹ ਪੰਜਾਲੀ ਬਲਦਾਂ ਨੂੰ ਪਾਈ ਹੋਈ ਆ, ਮੈਂ ਅਗਲੇ ਸਿਰੇ ਤੋਂ ਵੀ ਦਿਖਾਵਾਂਗਾ। ਤੇ ਇਹ ਹੁਣ ਰੱਸੇ ਪਾ ਕੇ 2 ਕੰਨੀਆਂ ਤੇ ਸੁਹਾਗੇ ਤੇ ਆਹ ਦੇਖੋ ਇੰਜ ਰੱਸੇ ਪਾ ਕੇ ਇਹਨੂੰ ਬੰਨ੍ਹ ਦਿੱਤਾ ਜਾਂਦਾ ਸੀਗਾ। ਇਹ ਵਲ ਜਾਨੀ ਬਰਾਬਰ ਕਰਨ ਵਾਸਤੇ ਵਲ ਦਿੰਦੇ ਸੀ ਵੀ ਦੋਵੇਂ ਰੱਸੇ ਜਿਹੜੇ ਉਹ ਪ੍ਰੋਪਰ ਬਰਾਬਰ ਹੋ ਜਾਣ, ਤਾਂ ਕਿ ਵੱਧ ਘਾਟ ਜਿਹੜੀ ਹੈ ਨਾ ਉਹ ਨਾ ਹੋਵੇ। ਤਾਂ ਇਹ ਰੱਸੇ ਬਰਾਬਰ ਕਰਕੇ ਤੇ ਇਹ ਹੁਣ ਫੇਰ ਦੇਗਾ ਸੁਹਾਗਾ ਜਿਹੜੇ ਥਾਂ ਦੇ ਵਿੱਚ ਇਹਨੇ ਕਣਕ ਕੇਰੀ ਸੀ। ਤੇ ਆਜੋ ਤੁਸੀਂ ਅੱਗੇ ਦੇਖੋ, ਅੱਗੇ ਇਸ ਕਿਸਾਨ ਨਾਲ ਗੱਲ ਵੀ ਕਰਾਵਾਂਗੇ ਤੇ ਪੁੱਛਾਂਗੇ ਇਹਨੂੰ ਕਿ ਇੱਕ ਦਿਨ ਵਿੱਚ ਇਹਦੇ ਬਲਦ ਕਿੰਨੀ ਥਾਂ ਵਾਹ ਦਿੰਦੇ ਨੇ ਤੇ ਬਲਦਾਂ ਨੂੰ ਖਵਾਉਂਦਾ ਕੀ ਆ। ਉਹ ਸਾਰੀਆਂ ਗੱਲਾਂ ਅਖੀਰ ਤੇ ਹੋਣਗੀਆਂ। ਨਾਲ ਨਾਲ ਜੁੜੇ ਰਿਹਾ ਕਰੋ ਤੇ ਸ਼ੇਅਰ ਕਰਦੇ ਰਿਹਾ ਕਰੋ ਮਿੱਤਰੋ। ਕਿੰਨੀਆਂ ਸੋਹਣੀਆਂ ਚੀਜ਼ਾਂ ਉਸ ਪੁਰਾਤਨ ਪੰਜਾਬ ਦੀਆਂ, ਉਹਨਾਂ ਬਜ਼ੁਰਗਾਂ ਦੀਆਂ ਗੱਲਾਂ ਤੁਹਾਡੇ ਨਾਲ ਮੈਂ ਕਰਵਾਉਣਾ ਵਾ। ਤੱਤਾ ਬਣੇ ਹਖਾਰ ਹੋ ਗਈ ਕਰਮਾਂ ਵਾਲਿਆ। ਕਿਸਾਨ ਹੁਣ ਜਿਹੜੀ ਕਣਕ ਬੀਜੀ ਸੀ ਉਹਦੇ ਉੱਤੇ ਸੁਹਾਗਾ ਮਾਰ ਰਿਹਾ ਤੇ ਉਹਦੇ ਨਾਲ ਜਿਹੜੀ ਆ ਬਲਦਾਂ ਤੈਨੂੰ ਦੀ ਅੱਲਾ ਦਾ ਬੋਲੀ ਆ ਜਿਹਦੇ ਨਾਲ ਇਹਨਾਂ ਨੂੰ ਅੱਗੇ ਪਿੱਛੇ ਕਰਦੇ ਆ, ਉਹ ਨਾਲ ਨਾਲ ਉਹ ਬੋਲੀ ਵੀ ਬੋਲਦੇ ਆ। ਤੱਤਾ ਬਣੇ ਤਹਾਂ ਬੰਨੇ ਤੈਨੂੰ ਅੱਲਾ ਦਾ ਆਸਰਾ ਤਹਾਂ। ਦੇਖੋ ਕਿਵੇਂ ਕਿਸਾਨ ਦੀ ਬੋਲੀ ਜਿਹੜੀ ਆ ਉਹ ਪਸ਼ੂ ਸਮਝ ਜਾਂਦੇ ਆ। ਹਟ ਰੇ ਹਟ ਪੁੱਤ ਹਟ। ਉਹ ਜਿਵੇਂ ਕਹਿੰਦੇ ਨਾ ਅੱਜ ਰੋ ਰਿਹਾ ਪੰਜਾਬ ਧਾਹਾਂ ਮਾਰ ਬੇਲੀਆ, ਮੁੱਕ ਗਈ ਤਰਿੰਜਣਾ ਚੋਂ ਚਰਖੇ ਦੀ ਘੂਕ, ਉਵੇਂ ਮੁੱਕੀ ਜਾਂਦਾ ਦਿਲਾਂ ਚੋਂ ਪਿਆਰ ਵੇਲੀਆ। ਸਾਈਡ ਤੇ ਜਾ, ਸਾਈਡ ਤੇ। ਪਸ਼ੂਆਂ ਦੇ ਨਾਲ ਜਿਹੜੀ ਵਾਹੀ ਆ ਹਟ ਉਰੇ ਪੁੱਤ ਕਿੰਨੀ ਔਖੀ ਹੁੰਦੀ ਸੀ। ਕਿਸ ਤਰੀਕੇ ਦੇ ਨਾਲ ਕਿਸਾਨ ਸਵੇਰੇ ਉੱਠ ਕੇ ਜਾ ਕੇ ਬਲਦਾਂ ਨਾਲ ਉਰੇ ਰੱਖ, ਤੈਨੂੰ ਖੈਰ ਹੋ ਗਈ ਸੋਹਣੇ ਲਾਲ ਨੂੰ। ਉਸ ਤੋਂ ਬਾਅਦ ਪਾਣੀ ਦੇ ਕੋਈ ਪ੍ਰਬੰਧ ਨਹੀਂ ਸੀ ਹੁੰਦੇ, ਜਾਂ ਬਰਸਾਤਾਂ ਤੇ ਆਸਰਾ ਹੁੰਦਾ ਸੀ ਤੇ ਜਾਂ ਖੂਹਾਂ ਦਾ ਆਸਰਾ ਕਿਸਾਨੀ ਨੂੰ ਹੁੰਦਾ ਸੀਗਾ। ਅੱਜ ਕੱਲ ਮੋਟਰਾਂ ਵੀ ਆ ਗਈਆਂ, ਟਰੈਕਟਰ ਵੀ ਆ ਗਏ, ਕਿਸਾਨੀ ਸੌਖੀ ਹੋ ਗਈ ਆ। ਇਹ ਪੁਰਾਣੀ ਕਿਸਾਨੀ ਦਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੁਰਾਣੇ ਕਿਸਾਨ ਜਿਹੜੇ ਆ ਉਹ ਕਿੰਨੀ ਮਿਹਨਤ ਕਰਦੇ ਹੁੰਦੇ ਸੀਗੇ ਤੇ ਕਿੰਨੀ ਮਿਹਨਤ ਕਰਨ ਤੋਂ ਬਾਅਦ ਰੋਟੀ ਉਹਨਾਂ ਦੇ ਬੱਚਿਆਂ ਨੂੰ ਨਸੀਬ ਹੁੰਦੀ ਸੀ। ਤਾਂ ਰੱਖ ਲਾ, ਤੈਨੂੰ ਅੱਲਾ ਦਾ ਆਸਰਾ ਤਹਾਂ। ਤੱਤਾ ਬਣੇ। ਸੋ ਇਹ ਆ ਉਹ ਪੁਰਾਣੀ ਖੇਤੀ ਕਰਨ ਦੇ ਤਰੀਕੇ ਜਿਹੜੇ ਤੁਹਾਨੂੰ ਅਸੀਂ ਦਿਖਾਏ ਆ। ਮੈਨੂੰ ਲੱਗਦਾ ਕਿ ਸਾਡਾ ਵੀ ਤੁਹਾਨੂੰ ਬਹੁਤ ਚੰਗਾ ਲੱਗਾ ਹੋਊਗਾ ਤੇ ਤੁਸੀਂ ਇਸ ਨੂੰ ਪੂਰਾ ਇੰਜੋਏ ਕੀਤਾ ਹੋਊਗਾ ਤੇ ਬੱਚਿਆਂ ਨੂੰ ਵੀ ਪਤਾ ਲੱਗਾ ਹੋਊਗਾ ਕਿ ਕਿਸਾਨ ਜਿਹੜੇ ਆ ਉਹ ਕਿਸ ਤਰੀਕੇ ਦੇ ਨਾਲ ਪੁਰਾਣੇ ਸਮਿਆਂ ਦੇ ਵਿੱਚ ਖੇਤੀ ਕਰਦੇ ਸੀ, ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ, ਤੇ ਕਿਵੇਂ ਉਹ ਕਣਕਾਂ ਬੀਜਦੇ ਸੀਗੇ। ਤੈਨੂੰ ਕਰਮਾਂ ਵਾਲਿਆ ਖੈਰ ਹੋ ਗਈ ਉਰੇ। ਕੱਲੀ ਕਣਕ ਹੀ ਨਹੀਂ, ਜਦੋਂ ਕਿਤੇ ਝੋਨੇ ਦੀ ਫਸਲ ਜਦੋਂ ਬੀਜੀ ਜਾਂਦੀ ਸੀ ਉਦੋਂ ਜਿਹੜਾ ਰਫੱਡ ਮਾਰੀਦਾ ਸੀ, ਕੱਦੂ ਕਰੀਦਾ ਸੀ, ਉਹ ਵੀ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਹੀ ਕਿਸਾਨ ਸੁਹਾਗਾ ਉਹਦੇ ਚ ਮਾਰਦੇ ਸੀ, ਹਲ ਮਾਰਦੇ ਸੀਗੇ। ਤੇ ਅੱਜ ਕਣਕ ਦੀ ਬਿਜਾਈ ਆ, ਸੋ ਤੁਸੀਂ ਦੇਖਿਆ ਕਿ ਕਰਮਾਂ ਵਾਲਿਆ ਤਹਾਂ ਉਹਨੇ ਆਪਣਾ ਸੁਹਾਗਾ ਜਿਹੜਾ ਉਹ ਫਾਈਨਲ ਕਰ ਲਿਆ। ਆ ਜਾ ਉਰੇ। ਕਿੰਨੇ ਸਬਰ ਦੇ ਨਾਲ ਦੇਖੋ ਤੁਸੀਂ ਪਸ਼ੂ ਜਿਹੜੇ ਆ ਉਹਨਾਂ ਨੂੰ ਪਤਾ ਹੈ ਕਿ ਸਾਰਾ ਕੰਮ ਮੁਕਾ ਕੇ ਹੀ ਸਾਨੂੰ ਜਿਹੜਾ ਹੈਗਾ ਵੇਲ ਮਿਲਣੀ ਆ, ਛੁੱਟੀ ਮਿਲਣੀ ਆ। ਤਾਂ ਇਹ ਕਿਸਾਨ ਜਿਹੜੇ ਆ ਇੱਕ ਵੱਖਰੀ ਕਿਸਮ ਦੀ ਖੁਰਾਕ ਵੀ ਇਹਨਾਂ ਨੂੰ ਦਿੰਦੇ ਆ। ਜਿਵੇਂ ਜਿਵੇਂ ਮੌਸਮ ਬਦਲਦਾ ਉਵੇਂ ਉਵੇਂ ਇਹਨਾਂ ਬਲਦਾਂ ਨੂੰ ਤੇਲ ਜਾਂ ਹੋਰ ਵੱਖਰੀਆਂ ਕੌੜੀਆਂ ਕਸੈਲੀਆਂ ਚੀਜ਼ਾਂ ਵੀ ਦਿੰਦੇ ਆ ਤਾਂ ਕਿ ਇਹਨਾਂ 'ਚ ਤਾਕਤ ਬਣੀ ਰਵੇ। ਹੁਣ ਕਰਦੇ ਕਿਸਾਨ ਨਾਲ ਗੱਲ ਤੇ ਆਜੋ ਸੁਣੋ ਤੁਸੀਂ ਕਿਸਾਨ ਕੀ ਕਹਿੰਦਾ, ਕਿੰਨੀ ਇਹਨਾਂ ਤੋਂ ਆਮਦਨ ਨਾਲ ਤਾਂ ਕਿੰਨੀ ਪੈਲੀ ਵਾਹੁੰਦਾ। ਆਜੋ ਸੁਣੋ। 45। ਅੱਛਾ, ਤੇ ਇਹਦੇ ਸਾਈਡਾਂ ਤੇ ਕਿੱਲੀਆਂ ਹੀ ਠੋਕੀਆਂ ਉਹਨਾਂ ਨੂੰ ਅਰਲੀਆਂ। ਅਰਲੀ ਕਹਿੰਦੇ ਜੀ? ਹਾਂਜੀ। ਅੱਛਾ ਚਲੋ ਲਾ ਬਸ ਖੋਲ ਲਓ ਤੁਸੀਂ। ਅੱਲਾ ਵਾਰਸ। ਤੇ ਸਾਰੇ ਦਿਨ ਚ ਕਿਸਾਨ ਜੇ ਹਲ ਵਾਵੇ ਤੇ ਕਿੰਨੀ ਪੈਲੀ ਵਾਹ ਲੈਂਦਾ? ਡਰਿਲ ਦਾ ਕਿ ਜਾਂ ਆਪਣਾ ਇਕੱਲਾ ਹਲ ਕਿੱਲਾ ਬਾਹ ਲੈਂਦਾ ਬੰਦਾ। 1 ਕਿੱਲਾ ਵਗ ਜਾਂਦਾ? ਹਾਂਜੀ, ਕਿੱਲਾ ਬਾਹ ਕੇ ਸੁਹਾਗ ਲੈਂਦਾ। ਤੇ ਪਸ਼ੂ ਥੱਕਦੇ ਨਹੀਂ ਜੀ? ਥੱਕਦੇ ਇਹਨਾਂ ਨੂੰ ਗੁਜ਼ਾਰ ਵੀ ਪੂਰੀ ਦੇਣੀ ਪੈਂਦੀ ਹੈ ਨਾ। ਅੱਛਾ ਜੀ। ਹਾਂਜੀ। ਤੇ ਖੁਰਾਕ ਦੂਜੇ ਪਸ਼ੂਆਂ ਨੂੰ ਵੱਖਰੀ ਦਿੰਦੇ ਹੋ? ਹਾਂਜੀ, ਇਹਨਾਂ ਨੂੰ ਇਹ ਆਪਣਾ ਘੇ ਦੇਈਦਾ, ਵਿੱਚ ਹਾਲੋਂ ਪਾ ਕੇ ਤੇ ਕਾੜ ਕੇ ਗੁੜ ਪਾ ਕੇ ਦੇਈਦਾ। ਅੱਛਾ। ਹਾਂਜੀ। ਇਹ ਦੂਜੇ ਪਸ਼ੂਆਂ ਨੂੰ ਵੱਖਰਾ ਦਿੰਦੇ ਹੋ ਰਸਮ? ਹਾਂ, ਜੋ ਉਹਨਾਂ ਨੂੰ ਦੂਸਰਾ ਉਹਦੀ ਮੰਮਣੀ ਹੁੰਦੀ ਆ ਜਾਂ ਆਪਣਾ ਖਾਲ ਬੰਡਾ ਜੇ ਉਹ। ਤੇ ਤੁਸੀਂ ਇਹਨਾਂ ਨਾਲ ਕਿੰਨੀ ਥਾਂ ਵਾਹੁੰਦੇ ਹੋ ਹਰ ਸਾਲ? ਹਰ ਸਾਲ ਤਾਂ ਮਾਸ਼ਾਅੱਲਾ ਇਹਨਾਂ ਦਾ ਅਸੀਂ ਤਾਂ ਕਿੱਲਿਆਂ ਦੇ ਕਿੱਲੇ ਘੇਰ ਲਈ ਦੇ ਕਣਕ ਦੇ। ਅੱਛਾ ਜੀ। ਅੱਜ ਵੀ 6-7 ਕਨਾਲ ਥਾਂ ਘੇਰਿਆ, ਉਹਦਾ ਕਿੱਲਾ ਵੀ ਘੇਰ ਲਈਦਾ, 2 ਕਿੱਲੇ ਵੀ ਕੱਢ ਲਈਦੇ ਇੱਕ ਜਗ੍ਹਾ ਹੋਵੇ ਤਾਂ। ਅੱਛਾ, ਕਿਰਾਏ ਤੇ ਕਰਦੇ ਹੋ ਕਿ ਆਪਦੀ ਵਾਹੁੰਦੇ ਹੋ? ਆਪਣੀ ਵੀ ਵਾਹੁੰਦੇ ਆ ਤੇ ਕਿਰਾਏ ਤੇ ਵੀ ਕਰਦੇ ਆ। ਕਿਰਾਇਆ ਕੀ ਰੇਟ ਲੈਂਦੇ ਹੋ ਕਿੱਲਾ ਜੇ ਵਾਹੁੰਦੇ ਹੋ ਤਾਂ ਬੀਜਦੇ ਹੋ ਤਾਂ? ਕਿੱਲੇ ਦੀ 1000 ਰੁਪਇਆ, ਆਪਣਾ ਵਿਗੇ ਦੀ 1000 ਰੁਪਇਆ ਚੱਲਦੀ ਹੈ ਟਰੈਕਟਰ ਵਾਲੀ ਵਾਹੀ ਆ। ਵਾਹੀ? ਹਾਂਜੀ। ਤੇ ਬਿਜਾਈ ਜਿਹੜੀ ਇਹਦੀ ਹੈਗੀ ਆ ਆਪਣਾ 3000 ਰੁਪਇਆ। 3000?
ਇਹਨਾਂ ਦਾ ਕੰਮ ਬਹੁਤ ਆ ਜੇ ਕਰਨਾ ਹੋਵੇ ਤਾਂ ਅੱਛਾ ਇਹ ਮੁੱਕਦਾ ਹੀ ਨਹੀਂ। ਲੋਕੀ ਇੱਥੇ ਜਰਾ ਪੈਸੇ ਤੋਂ ਥੋੜੇ ਜਿਹੇ ਨਾ ਫਿਰ ਗੇੜੇ ਉਨੇ ਲਵਾਉਂਦੇ ਜਿੰਨੇ ਮਾਂ ਜਿਹੜੇ ਡਰੇਲ ਦੇ ਹੁੰਦੇ ਆ। ਅੱਛਾ ਜੀ। ਉਹ ਇਸ ਕਰਕੇ ਥੋੜਾ ਜਿਹਾ ਕੰਮ ਘਟਾਇਆ ਹੈ। ਜਿਹੜਾ ਪੈਸੇ ਦੇਵੇ ਨਗਦ ਉਹਦਾ ਕਰ ਦੀਦਾ। ਕਦੀ ਕਿਸਾਨ ਨੂੰ ਤੁਸੀਂ ਆਪਦੇ ਜਾਨਵਰਾਂ ਦੇ ਨਾਲ ਗੱਲਾਂ ਕਰਦੇ ਸੁਣਿਆ? ਜੇ ਨਹੀਂ ਸੁਣਿਆ ਤਾਂ ਅੱਜ ਸੁਣ ਲਓ। ਦੇਖੋ ਕਿਸਾਨ ਕਿਵੇਂ ਆਪਣੇ ਬਲਦਾਂ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦਾ। ਤੱਤਾ ਤੱਤਾ, ਪੈਰ ਪੈਰ, ਉੱਪਰ ਉੱਪਰ, ਹੇਠਾਂ ਹੇਠਾਂ, ਇਹ ਕਿਵੇਂ ਗੱਲਾਂ ਕਰਦਾ ਤੇ ਕਿਵੇਂ ਸਮਝਦੇ ਨੇ। ਦੇਖੋ ਸਾਰੀ ਸਟੋਰੀ। ਲੈਲਪੁਰ ਦਾ ਨਾਂ ਜੱਗੇ ਜੱਟ ਨਾਲ ਜੁੜਿਆ। ਜੱਗੇ ਮਾਰਿਆ ਲੈਲਪੁਰ ਡਾਕਾ। ਅੱਜ ਤੁਹਾਨੂੰ ਫਿਰ ਲੈਲਪੁਰ ਲੈ ਕੇ ਆਏ ਆ। ਲਹਿੰਦੇ ਪੰਜਾਬ ਦੇ ਲੈਲਪੁਰ ਦਾ ਇਹ ਪਿੰਡ ਆ ਚੀਚਾ। ਚੀਚਾ 254। ਚੀਚਾ ਪਿੰਡ ਫੈਸਲਾਬਾਦੋਂ ਤੁਰੀਏ ਤਾਂ ਉਕਾੜੇ ਤੇ ਸਮੁੰਦਰੀ ਨੂੰ ਜਿਹੜੀ ਸੜਕ ਜਾਂਦੀ ਆ ਉਹਦੇ ਬਿਲਕੁਲ ਉੱਪਰ ਆ। ਤਾਂ ਇਸ ਪਿੰਡ ਦੇ ਵਿੱਚ ਆਪਾਂ ਇਸ ਕਿਸਾਨ ਦੇ ਨਾਲ ਕਰਾਂਗੇ ਗੱਲਾਂ ਬਾਤਾਂ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਕਿਵੇਂ ਹੁੰਦੀ ਸੀ ਪੁਰਾਣੀ ਖੇਤੀ। ਨਾਲੇ ਕਣਕ ਬੀਜਾਂਗੇ ਤੇ ਫਿਰ ਮਾਰਾਂਗੇ ਸੁਹਾਗਾ। ਆਜੋ ਮੇਰੇ ਨਾਲ। ਸੁਣ ਕੁੱਕੜ ਦੀ ਬਾਂਗ ਨੂੰ ਜਾਗ ਪਏ ਕਿਸਾਨ, ਹੱਥੀਂ ਦੰਦਲ ਦਾਤੀਆਂ ਖੇਤਾਂ ਦੇ ਵੱਲ ਜਾਣ। ਚਿੜੀ ਚੂਕਦੀ ਟਹਿਣੀਏ ਨੈਣਾ ਵਿੱਚ ਖੁਮਾਰ, ਸਾਂ ਸਾਂ ਕਰਦੀ ਸਿਰਾਂ ਤੋਂ ਉੱਡ ਜਾਂਦੀ ਕੋਈ ਡਾਰ। ਅੱਜ ਦੇ ਤਕਨੀਕੀ ਯੁੱਗ ਦੇ ਵਿੱਚ ਕਿਸਾਨ ਟਰੈਕਟਰ ਲੈ ਕੇ ਸੈਂਕੜੇ ਏਕੜ ਪੈਲੀ ਵਾਹ ਕੇ ਸ਼ਾਮ ਨੂੰ ਘਰੇ ਆ ਜਾਂਦਾ ਹੈ। ਪਰ ਉਦੋਂ ਇੱਕ ਹੀ ਹਲ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਸਾਂ ਅੱਧਾ ਕਿੱਲਾ ਜ਼ਮੀਨ ਵਾਹੀ ਜਾਂਦੀ ਸੀ। ਆਜੋ ਦੇਖੋ ਤੁਸੀਂ ਕਿੰਨੇ ਪਿਆਰ ਦੇ ਨਾਲ ਕਿਸਾਨ ਬਲਦਾਂ ਨਾਲ ਗੱਲਾਂ ਕਰਦਾ ਹੈ। ਕਣਕ ਬੀਜਣ ਲਈ ਜ਼ਮੀਨ ਪਹਿਲਾਂ ਤਿਆਰ ਕੀਤੀ ਹੋਈ ਆ। ਤਾਂ ਡਰਿੱਲ ਦੇ ਨਾਲ 4 ਪੋਰੀਆਂ ਨੇ, 4 ਔਰਾਂ ਨੇ ਡਰਿੱਲ ਦੀਆਂ, ਉਹਦੇ ਨਾਲ ਕਣਕ ਬੀਜਦਾ ਪਿਆ ਵਾ। ਦੇਖੋ ਸਾਡੇ ਇਹ ਚੀਜ਼ਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ ਕਿਤੇ ਵੀ ਸਾਨੂੰ ਇਹ ਦੇਖਣ ਲਈ ਨਹੀਂ ਮਿਲਦਾ ਕਿ ਬਲਦਾਂ ਨਾਲ ਖੇਤੀ ਅੱਜ ਵੀ ਹੁੰਦੀ ਹੋਵੇ। ਤਾਂ ਡਰਿੱਲ ਤੋਂ ਬਾਅਦ ਕਣਕ ਕੇਰਨ ਤੋਂ ਬਾਅਦ ਸੁਹਾਗਾ ਫੇਰਿਆ ਜਾਊਗਾ। ਬਲਦਾਂ ਦੀ ਵਾਹੀ ਜਿਹੜੀ ਆ ਉਹ ਕਿੰਨੀ ਔਖੀ ਹੁੰਦੀ ਆ। ਜਿੱਥੇ ਪਸ਼ੂ ਔਖੇ ਹੁੰਦੇ ਉੱਥੇ ਨਾਲ ਕਿਸਾਨ ਨੂੰ ਵੀ ਜਿਹੜਾ ਹੈਗਾ ਪੂਰੀ ਮੁਸ਼ੱਕਤ ਕਰਨੀ ਪੈਂਦੀ ਆ। ਇਹ ਡਰਿੱਲ ਦੇ ਨਾਲ ਕਣਕ ਦੀ ਬਿਜਾਈ ਹੋ ਰਹੀ ਆ ਤੇ ਇਹ ਪਹਿਲਾਂ ਇਸੇ ਤਰੀਕੇ ਦੇ ਨਾਲ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ। ਤੇ ਜਿਹੜੇ ਕਿਸਾਨ ਆ ਉਹ ਸਵੇਰੇ ਤੜਕੇ ਉੱਠ ਕੇ ਕੁੱਕੜ ਦੀ ਬਾਂਗ ਦੇ ਨਾਲ ਕਿਸਾਨ ਉੱਠਦਾ ਸੀਗਾ ਤੇ ਆਪਣੇ ਖੇਤਾਂ 'ਚ ਜਾ ਕੇ ਵਾਹੀ ਕਰਦਾ ਸੀਗਾ। ਸੋ ਇਹ ਵੇਖੋ ਤੁਸੀਂ ਅੱਜ ਵੀ ਬੜੇ ਸਮਿਆਂ ਬਾਅਦ ਅੱਜ ਡਰਿੱਲ ਵੇਖਣ ਨੂੰ ਮਿਲੀ ਆ ਕਿ ਡਰਿੱਲ ਦੇ ਨਾਲ ਉਹ ਵੀ ਪਸ਼ੂਆਂ ਦੇ ਨਾਲ ਜਿਹੜੀ ਹੈਗੀ ਆ ਖੇਤੀ ਉਹ ਕਿਸਾਨ ਕਰ ਰਹੇ ਆ। ਕਿਸਾਨ ਆਪਣੇ ਪਸ਼ੂਆਂ ਦੇ ਨਾਲ ਜਿਹੜੀਆਂ ਗੱਲਾਂ ਕਰ ਰਿਹਾ, ਜਿਹੜਾ ਉਹਨਾਂ ਨੂੰ ਇਸ਼ਾਰੇ ਕਰ ਰਿਹਾ, ਇਹ ਰਮਜ਼ਾਂ ਜਿਹੜੀਆਂ ਕਿਸਾਨ ਦੀਆਂ ਸਿਰਫ ਉਹਦੇ ਪਸ਼ੂ ਸਮਝ ਸਕਦੇ ਆ। ਜਿਵੇਂ ਤੱਤਾ ਤੱਤਾ, ਪੈਰ ਪੈਰ, ਹੇਠਾਂ ਹੇਠਾਂ ਕਹੀ ਜਾਂਦਾ, ਕਦੀ ਕਹਿੰਦਾ ਉੱਪਰ ਚੱਲ, ਵੱਟ ਵਾਲੇ ਪਾਸੇ ਨਹੀਂ ਜਾਣਾ, ਵੱਟ ਤੋਂ ਥੱਲੇ ਕਿਵੇਂ ਰਹਿਣਾ, ਸਿੱਧਾ ਤੁਰਨਾ। ਠੀਕ ਹੈ ਜੀ। ਉੱਪਰਲੇ ਦੇ ਇਸ਼ਾਰੇ ਵੱਖਰੇ ਆ, ਹੇਠਲੇ ਬਲਦ ਯਾਨੀ ਖੱਬੇ ਪਾਸੇ ਵਾਲੇ ਦੇ ਵੱਖਰੇ ਆ, ਸੱਜੇ ਪਾਸੇ ਵਾਲੇ ਦੇ ਇਸ਼ਾਰੇ ਵੱਖਰੇ ਆ। ਜਦੋਂ ਉਹਨੂੰ ਇਸ਼ਾਰਾ ਕਰਦਾ ਤਾਂ ਉਹ ਬਲਦ ਆਪਦੇ ਵਾਲੇ ਪਾਸੇ ਖਿੱਚਦਾ। ਜਦੋਂ ਹੇਠਲੇ ਨੂੰ ਇਸ਼ਾਰਾ ਕਰਦਾ ਤਾਂ ਹੇਠਲਾ ਬਲਦ ਆਪਦੇ ਵਾਲੇ ਪਾਸੇ ਖਿੱਚਦਾ ਤੇ ਪਰਲਾ ਘੁੰਮ ਕੇ ਗੇੜਾ ਲੈ ਆਉਂਦਾ। ਪਰਲੇ ਬਲਦ ਨੂੰ ਉੱਪਰ ਵਾਲਾ, ਉੱਤੇ ਵਾਲਾ ਬਲਦ ਕਹਿੰਦੇ। ਜਿਹੜਾ ਤਗੜਾ ਬਲਦ ਹੁੰਦਾ ਜਾਂ ਸਿਆਣਾ ਬਲਦ ਹੁੰਦਾ ਉਹਨੂੰ ਉੱਤੇ ਵਾਲੇ ਪਾਸੇ ਲਾਉਂਦੇ ਆ, ਕਿਉਂਕਿ ਗੇੜਾ ਖੱਬੇ ਪਾਸੇ ਨੂੰ ਮੁੜਨਾ ਹੁੰਦਾ। ਇਸ ਕਰਕੇ ਸੱਜੇ ਪਾਸੇ ਜਿਹੜਾ ਬਲਦ ਲੱਗਦਾ ਉਹ ਤਗੜਾ ਬਲਦ ਜਿਹੜਾ ਹੁੰਦਾ ਜ਼ੋਰ 'ਚ ਉਹਨੂੰ ਲਾਉਂਦੇ ਆ। ਉਹਦਾ ਜ਼ੋਰ ਜ਼ਿਆਦਾ ਲੱਗਦਾ। ਜਦੋਂ ਉੱਤੋਂ ਦੀ ਘੁੰਮ ਕੇ ਆਉਂਦਾ ਉਹਨੂੰ ਘੇਰਾ ਵੀ ਜ਼ਿਆਦਾ ਪੈਂਦਾ, ਕਿਉਂਕਿ ਹੇਠਲੇ ਨੇ ਨਾਲ ਹੀ ਮੁੜ ਪੈਣਾ, ਉੱਪਰਲੇ ਨੇ ਉੱਪਰ ਦੀ ਘੁੰਮ ਕੇ ਉਹਨੂੰ ਘੇਰਾ ਵੀ ਜ਼ਿਆਦਾ ਪੈਣਾ। ਸੋ ਇਹ ਕਈ ਤਰ੍ਹਾਂ ਦੀਆਂ ਜਿਹੜੀਆਂ ਹੈਗੇ ਸੀ ਕੰਮਕਾਰ, ਜਾਂ ਕਈ ਤਰ੍ਹਾਂ ਦੇ ਇਹਨਾਂ ਨੂੰ ਪਸ਼ੂਆਂ ਨੂੰ ਬੁਲਾਉਣ ਦੇ, ਪਸ਼ੂਆਂ ਨੂੰ ਸਮਝਾਉਣ ਦੇ ਕਈ ਸ਼ਬਦ ਸੀ ਉਹਨਾਂ ਸਮੇਂ, ਜੋ ਸਾਰੇ ਹੁਣ ਗਵਾ ਚੁੱਕੇ ਆ। ਇਹ ਵੀਡੀਓ ਜਿਹੜੀ ਆ ਇਹ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਅਤੇ ਉਹਦੇ ਨਾਲ ਨਾਲ ਬਜ਼ੁਰਗਾਂ ਨੂੰ ਵੀ ਦਿਖਾਇਓ। ਆਪਦਾ ਪੁਰਾਣਾ ਪੰਜਾਬ ਦੇਖ ਕੇ ਉਹ ਖੁਸ਼ ਹੋਣਗੇ ਤੇ ਅੱਗੇ ਵੀ ਨਾਲ ਤੁਸੀਂ ਦੇਖੀ ਜਾਓ। ਅਖੀਰ ਤੇ ਆਪਾਂ ਇਸ ਵੀਰ ਨਾਲ ਗੱਲ ਵੀ ਕਰਾਂਗੇ ਕਿ ਇਹ ਦਿਹਾੜੀ 'ਚ ਕਿੰਨੀ ਪੈਲੀ ਵਾਹ ਲੈਂਦਾ, ਤਾਂ ਕੀ ਇਹ ਕਿਰਾਇਆ ਵੀ ਕਰਦਾ, ਜੇ ਕਿਰਾਇਆ ਕਰਦਾ ਤੇ ਉਹ ਕਿੰਨਾ ਆ, ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਬਸ ਤੁਸੀਂ ਮੇਰੇ ਨਾਲ ਜੁੜੇ ਰਹੋ ਅਖੀਰ ਤੱਕ। ਆਜੋ। ਜਿਵੇਂ ਹੁਣ ਦੇ ਤਕਨੀਕੀ ਯੁੱਗ ਦੇ ਵਿੱਚ ਡਰਿੱਲ ਨੂੰ ਉੱਚਾ ਨੀਵਾਂ ਕੀਤਾ ਜਾਂਦਾ ਹੈ, ਉਵੇਂ ਇਹ ਜਿਹੜੀਆਂ ਡਰਿੱਲਾਂ ਹੈ ਇਹਨਾਂ ਨੂੰ ਵੀ ਉੱਚਾ ਨੀਵਾਂ ਕਰਨ ਦੀ ਤਕਨੀਕ ਸੀ। ਕਿੰਨਾ ਕੁ ਫਾਲਾ ਤੁਸੀਂ ਥੱਲੇ, ਕਿੰਨੀ ਡੂੰਘੀ ਕਣਕ ਕੇਰਨੀ ਆ, ਕਿੰਨੀ ਉੱਚੀ ਰੱਖਣੀ ਆ, ਜ਼ਮੀਨ ਜ਼ਿਆਦਾ ਗਿੱਲੀ ਹੈ ਤਾਂ ਉੱਚੀ ਰੱਖਣੀ ਆ, ਜੇ ਵੱਤਰ ਘੱਟ ਆ ਤਾਂ ਡੂੰਘਾ ਫਾਲਾ ਜਾਣਾ ਚਾਹੀਦਾ। ਇਹਦੀ ਸੈਟਿੰਗ ਜਿਹੜੀ ਆ ਉਹ ਵੀ ਦਿੱਤੀ ਹੋਈ ਸੀ।
ਲਓ ਜੀ, ਕਿਸਾਨ ਨੇ ਡਰਿੱਲ ਲਈ ਜੇ ਖੋਲ ਤੇ ਡਰਿੱਲ ਬੰਦ ਕਰਕੇ ਹੁਣ ਇਹਨੇ ਰੇੜੇ ਤੇ ਲੱਦ ਲੈਣੀ ਆ। ਤੇ ਉਧਰੋਂ ਜਿਹੜਾ ਹੈਗਾ ਮਸਜਿਦ ਦੇ ਵਿੱਚੋਂ ਨਮਾਜ਼ ਪੜ੍ਹਨ ਦੀ ਆਵਾਜ਼ ਵੀ ਤੁਹਾਨੂੰ ਮੱਠੀ ਮੱਠੀ ਸੁਣਾਈ ਦਿੰਦੀ ਹੋਵੇਗੀ। ਕਿੰਨਾ ਸੋਹਣਾ ਦ੍ਰਿਸ਼ ਆ ਪੰਜਾਬ ਦਾ। ਕਿਤੇ ਗੁਰਦੁਆਰਿਆਂ ਚੋਂ ਸਾਡੇ ਪਾਠੀ ਸਾਹਿਬਾਨ ਬੋਲਦੇ ਨੇ, ਕਿਤੇ ਮੰਦਰਾਂ ਦੀ ਆਵਾਜ਼ ਆਉਂਦੀ ਆ, ਕਿਤੇ ਮਸਜਿਦਾਂ ਦੇ ਵਿੱਚੋਂ ਮੌਲਵੀ ਸਾਹਿਬ ਜਿਹੜਾ ਉਹ ਬੋਲ ਰਹੇ ਹੁੰਦੇ ਨੇ। ਤਾਂ ਇਹਨੇ ਹੁਣ ਰੇੜੇ ਤੇ ਲੱਦ ਲੈਣਾ ਤੇ ਫਿਰ ਪਾ ਲੈਣਾ ਸੁਹਾਗਾ। ਡਰਿੱਲ ਦੇ ਅਗਲੇ ਬੰਨੇ ਜਿਹੜੀ ਆ ਲੱਕੜ ਇਹਨੇ ਫੜੀ ਹੋਈ ਆ, ਇਹਨੂੰ ਬੇਲ ਕਹਿੰਦੇ ਆ। ਤੇ ਇਵੇਂ ਹਲ ਦਾ ਫਾਲਾ ਹੁੰਦਾ ਪਿੱਛੇ, ਤੇ ਉਹਦੀ ਬੇਲ ਜਿਹੜੀ ਆ ਉਹ ਅੱਗੇ ਪੰਜਾਲੀ ਦੇ ਵਿੱਚ ਫਸਾ ਕੇ ਤੇ ਉਹਨੂੰ ਬੰਨ੍ਹ ਦਿੱਤਾ ਜਾਂਦਾ ਰੱਸਿਆਂ ਦੇ ਨਾਲ। ਲਓ ਜੀ, ਇਹ ਸੁਹਾਗਾ ਹੈ, ਛੋਟਾ ਸੁਹਾਗਾ ਜਿਹੜਾ ਹੈਗਾ ਉਹ ਬਲਦਾਂ ਦੇ ਪਿੱਛੇ ਪਾ ਕੇ ਕਿਸਾਨ ਜਿਹੜੇ ਆ ਉਹ ਸੁਹਾਗਾ ਫੇਰਦੇ ਹੁੰਦੇ ਸੀ। ਇਹ ਪੰਜਾਲੀ ਬਲਦਾਂ ਨੂੰ ਪਾਈ ਹੋਈ ਆ, ਮੈਂ ਅਗਲੇ ਸਿਰੇ ਤੋਂ ਵੀ ਦਿਖਾਵਾਂਗਾ। ਤੇ ਇਹ ਹੁਣ ਰੱਸੇ ਪਾ ਕੇ ਦੋ ਕੰਨੀਆਂ ਤੇ ਸੁਹਾਗੇ ਤੇ ਆਹ ਦੇਖੋ ਇੰਜ ਰੱਸੇ ਪਾ ਕੇ ਇਹਨੂੰ ਬੰਨ੍ਹ ਦਿੱਤਾ ਜਾਂਦਾ ਸੀਗਾ। ਇਹ ਵਲ ਜਾਨੀ ਬਰਾਬਰ ਕਰਨ ਵਾਸਤੇ ਵਲ ਦਿੰਦੇ ਸੀ ਵੀ ਦੋਵੇਂ ਰੱਸੇ ਜਿਹੜੇ ਉਹ ਪ੍ਰੋਪਰ ਬਰਾਬਰ ਹੋ ਜਾਣ, ਤਾਂ ਕਿ ਵੱਧ ਘਾਟ ਜਿਹੜੀ ਹੈ ਨਾ ਉਹ ਨਾ ਹੋਵੇ। ਤਾਂ ਇਹ ਰੱਸੇ ਬਰਾਬਰ ਕਰਕੇ ਤੇ ਇਹ ਹੁਣ ਫੇਰ ਦੇਗਾ ਸੁਹਾਗਾ ਜਿਹੜੇ ਥਾਂ ਦੇ ਵਿੱਚ ਇਹਨੇ ਕਣਕ ਕੇਰੀ ਸੀ। ਤੇ ਆਜੋ ਤੁਸੀਂ ਅੱਗੇ ਦੇਖੋ, ਅੱਗੇ ਇਸ ਕਿਸਾਨ ਨਾਲ ਗੱਲ ਵੀ ਕਰਾਵਾਂਗੇ ਤੇ ਪੁੱਛਾਂਗੇ ਇਹਨੂੰ ਕਿ ਇੱਕ ਦਿਨ ਵਿੱਚ ਇਹਦੇ ਬਲਦ ਕਿੰਨੀ ਥਾਂ ਵਾਹ ਦਿੰਦੇ ਨੇ ਤੇ ਬਲਦਾਂ ਨੂੰ ਖਵਾਉਂਦਾ ਕੀ ਆ। ਉਹ ਸਾਰੀਆਂ ਗੱਲਾਂ ਅਖੀਰ ਤੇ ਹੋਣਗੀਆਂ। ਨਾਲ ਨਾਲ ਜੁੜੇ ਰਿਹਾ ਕਰੋ ਤੇ ਸ਼ੇਅਰ ਕਰਦੇ ਰਿਹਾ ਕਰੋ ਮਿੱਤਰੋ। ਕਿੰਨੀਆਂ ਸੋਹਣੀਆਂ ਚੀਜ਼ਾਂ ਉਸ ਪੁਰਾਤਨ ਪੰਜਾਬ ਦੀਆਂ, ਉਹਨਾਂ ਬਜ਼ੁਰਗਾਂ ਦੀਆਂ ਗੱਲਾਂ ਤੁਹਾਡੇ ਨਾਲ ਮੈਂ ਕਰਵਾਉਣਾ ਵਾ। ਬਣੇ ਹਖਾਰ ਹੋ ਗਈ ਕਰਮਾਂ ਵਾਲਿਆ। ਕਿਸਾਨ ਹੁਣ ਜਿਹੜੀ ਕਣਕ ਬੀਜੀ ਸੀ ਉਹਦੇ ਉੱਤੇ ਸੁਹਾਗਾ ਮਾਰ ਰਿਹਾ ਤੇ ਉਹਦੇ ਨਾਲ ਜਿਹੜੀ ਆ ਬਲਦਾਂ ਦੀ ਤੈਨੂੰ ਅੱਲਾ ਦਾ ਬੋਲੀ ਆ ਜਿਹਦੇ ਨਾਲ ਇਹਨਾਂ ਨੂੰ ਅੱਗੇ ਪਿੱਛੇ ਕਰਦੇ ਆ, ਉਹ ਨਾਲ ਨਾਲ ਉਹ ਬੋਲੀ ਬੋਲਦੇ ਆ। ਬਣੇ ਤਾਂ ਬਣੇ ਤੈਨੂੰ ਅੱਲਾ ਦਾ ਆਸਰਾ। ਤਾਂ ਦੇਖੋ ਕਿਵੇਂ ਕਿਸਾਨ ਦੀ ਬੋਲੀ ਜਿਹੜੀ ਆ ਉਹ ਪਸ਼ੂ ਸਮਝ ਜਾਂਦੇ ਆ। ਹਟ ਰੇ ਹਟ ਪੁੱਤ ਹਟ। ਜਿਵੇਂ ਕਹਿੰਦੇ ਨਾ, ਜਰੋ ਰਿਹਾ ਪੰਜਾਬ ਧਾਹਾਂ ਮਾਰ ਬੇਲੀਆ, ਮੁੱਕ ਗਈ ਤਰਿੰਜਣਾ ਚੋਂ ਚਰਖੇ ਦੀ ਘੂਕ, ਉਵੇਂ ਮੁੱਕੀ ਜਾਂਦਾ ਦਿਲਾਂ ਚੋਂ ਪਿਆਰ ਵੇਲੀਆ। ਸਾਈਡ ਤੇ ਹੋ ਜਾ, ਸਾਈਡ ਤੇ। ਪਸ਼ੂਆਂ ਦੇ ਨਾਲ ਜਿਹੜੀ ਵਾਹੀ ਆ ਕਿੰਨੀ ਔਖੀ ਹੁੰਦੀ ਸੀ। ਕਿਸ ਤਰੀਕੇ ਦੇ ਨਾਲ ਕਿਸਾਨ ਸਵੇਰੇ ਉੱਠ ਕੇ ਜਾ ਕੇ ਬਲਦਾਂ ਨਾਲ ਆਪਣੇ ਰੱਖ ਤੈਨੂੰ ਖੈਰ ਹੋ ਗਈ ਸੋਹਣੇ ਲਾਲ ਨੂੰ ਸੀ। ਉਸ ਤੋਂ ਬਾਅਦ ਪਾਣੀ ਦੇ ਕੋਈ ਪ੍ਰਬੰਧ ਨਹੀਂ ਸੀ ਹੁੰਦੇ, ਜਾਂ ਬਰਸਾਤਾਂ ਤੇ ਆਸਰਾ ਹੁੰਦਾ ਸੀ ਤੇ ਜਾਂ ਖੂਹਾਂ ਦਾ ਆਸਰਾ ਕਿਸਾਨੀ ਨੂੰ ਹੁੰਦਾ ਸੀਗਾ। ਅੱਜ ਕੱਲ੍ਹ ਮੋਟਰਾਂ ਵੀ ਆ ਗਈਆਂ, ਟਰੈਕਟਰ ਵੀ ਆ ਗਏ, ਕਿਸਾਨੀ ਸੌਖੀ ਹੋ ਗਈ ਆ। ਇਹ ਪੁਰਾਣੀ ਕਿਸਾਨੀ ਦਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੁਰਾਣੇ ਕਿਸਾਨ ਜਿਹੜੇ ਆ ਉਹ ਕਿੰਨੀ ਮਿਹਨਤ ਕਰਦੇ ਹੁੰਦੇ ਸੀਗੇ ਤੇ ਕਿੰਨੀ ਮਿਹਨਤ ਕਰਨ ਤੋਂ ਬਾਅਦ ਰੋਟੀ ਉਹਨਾਂ ਦੇ ਬੱਚਿਆਂ ਨੂੰ ਨਸੀਬ ਹੁੰਦੀ ਸੀ। ਆ ਰੱਖ ਲਾ ਤੈਨੂੰ ਅੱਲਾ ਦਾ ਆਸਰਾ। ਤਾਂ ਤੱਤਾ ਬਣੇ। ਸੋ ਇਹ ਆ ਉਹ ਪੁਰਾਣੀ ਖੇਤੀ ਕਰਨ ਦੇ ਤਰੀਕੇ ਜਿਹੜੇ ਤੁਹਾਨੂੰ ਅਸੀਂ ਦਿਖਾਏ ਆ। ਮੈਨੂੰ ਲੱਗਦਾ ਕਿ ਸਾਡਾ ਤੁਹਾਨੂੰ ਬਹੁਤ ਚੰਗਾ ਲੱਗਾ ਹੋਊਗਾ ਤੇ ਤੁਸੀਂ ਇਸ ਨੂੰ ਪੂਰਾ ਇੰਜੋਏ ਕੀਤਾ ਹੋਊਗਾ ਤੇ ਬੱਚਿਆਂ ਨੂੰ ਵੀ ਪਤਾ ਲੱਗਾ ਹੋਊਗਾ ਕਿ ਕਿਸਾਨ ਜਿਹੜੇ ਆ ਉਹ ਕਿਸ ਤਰੀਕੇ ਦੇ ਨਾਲ ਪੁਰਾਣੇ ਸਮਿਆਂ ਦੇ ਵਿੱਚ ਖੇਤੀ ਕਰਦੇ ਸੀ, ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ, ਤੇ ਕਿਵੇਂ ਉਹ ਕਣਕਾਂ ਬੀਜਦੇ ਸੀਗੇ। ਤੈਨੂੰ ਕਰਮਾਂ ਵਾਲਿਆ ਖੈਰ ਹੋ ਗਈ ਉਰੇ। ਕੱਲੀ ਕਣਕ ਹੀ ਨਹੀਂ, ਜਦੋਂ ਕਿਤੇ ਝੋਨੇ ਦੀ ਫਸਲ ਜਦੋਂ ਬੀਜੀ ਜਾਂਦੀ ਸੀ ਉਦੋਂ ਜਿਹੜਾ ਰਫੱਡ ਮਾਰੀਦਾ ਸੀ, ਕੱਦੂ ਕਰੀਦਾ ਸੀ, ਉਹ ਵੀ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਹੀ ਕਿਸਾਨ ਸੁਹਾਗਾ ਉਹਦੇ ਚ ਮਾਰਦੇ ਸੀ, ਹਲ ਮਾਰਦੇ ਸੀਗੇ। ਤੇ ਅੱਜ ਕਣਕ ਦੀ ਬਿਜਾਈ ਆ, ਸੋ ਤੁਸੀਂ ਦੇਖਿਆ ਕਰਮਾਂ ਵਾਲਿਆ ਤਾਂ ਉਹਨੇ ਆਪਣਾ ਸੁਹਾਗਾ ਜਿਹੜਾ ਉਹ ਫਾਈਨਲ ਕਰ ਲਿਆ। ਆ ਜਾ ਉਰੇ। ਕਿੰਨੇ ਸਬਰ ਦੇ ਨਾਲ ਦੇਖੋ ਤੁਸੀਂ ਪਸ਼ੂ ਜਿਹੜੇ ਆ ਉਹਨਾਂ ਨੂੰ ਪਤਾ ਹੈ ਕਿ ਸਾਰਾ ਕੰਮ ਮੁਕਾ ਕੇ ਹੀ ਸਾਨੂੰ ਜਿਹੜਾ ਹੈਗਾ ਵੇਲ ਮਿਲਣੀ ਆ, ਛੁੱਟੀ ਮਿਲਣੀ ਆ। ਤਾਂ ਇਹ ਕਿਸਾਨ ਜਿਹੜੇ ਆ ਇੱਕ ਵੱਖਰੀ ਕਿਸਮ ਦੀ ਖੁਰਾਕ ਵੀ ਇਹਨਾਂ ਨੂੰ ਦਿੰਦੇ ਆ। ਜਿਵੇਂ ਜਿਵੇਂ ਮੌਸਮ ਬਦਲਦਾ ਉਵੇਂ ਉਵੇਂ ਇਹਨਾਂ ਬਲਦਾਂ ਨੂੰ ਤੇਲ ਜਾਂ ਹੋਰ ਵੱਖਰੀਆਂ ਵੱਖਰੀਆਂ ਕੌੜੀਆਂ ਕਸੈਲੀਆਂ ਚੀਜ਼ਾਂ ਵੀ ਦਿੰਦੇ ਆ ਤਾਂ ਕਿ ਇਹਨਾਂ 'ਚ ਤਾਕਤ ਬਣੀ ਰਵੇ। ਹੁਣ ਕਰਦੇ ਕਿਸਾਨ ਨਾਲ ਗੱਲ ਤੇ ਆ ਜਾਓ, ਸੁਣੋ ਤੁਸੀਂ ਕਿਸਾਨ ਕੀ ਕਹਿੰਦਾ, ਕਿੰਨੀ ਇਹਨਾਂ ਤੋਂ ਆਮਦਨ ਆ ਤੇ ਕਿੰਨੀ ਪੈਲੀ ਵਾਹੁੰਦਾ। ਆ ਜਾਓ ਸੁਣੋ। 45। ਅੱਛਾ, ਤੇ ਇਹਦੇ ਸਾਈਡਾਂ ਤੇ ਕਿੱਲੀਆਂ ਹੀ ਠੋਕੀਆਂ ਉਹਨਾਂ ਨੂੰ ਅਰਲੀਆਂ। ਅਰਲੀ ਕਹਿੰਦੇ ਜੀ? ਹਾਂਜੀ। ਅੱਛਾ ਅੱਛਾ, ਚਲੋ ਲਾ ਬਸ ਖੋਲ ਲਓ ਤੁਸੀਂ। ਅੱਲਾ ਵਾਰਸ। ਤੇ ਸਾਰੇ ਦਿਨ ਚ ਕਿਸਾਨ ਜੇ ਹਲ ਵਾਵੇ ਤੇ ਕਿੰਨੀ ਪੈਲੀ ਵਾਹ ਲੈਂਦਾ? ਡਰਿਲ ਦਾ ਕਿ ਜਾਂ ਆਪਣਾ ਇਕੱਲਾ ਹਲ ਕਿੱਲਾ ਬਾਹ ਲੈਂਦਾ ਬੰਦਾ। 1 ਕਿੱਲਾ ਵਗ ਜਾਂਦਾ? ਹਾਂਜੀ, ਕਿੱਲਾ ਬਾਹ ਕੇ ਸੁਹਾਗ ਲੈਂਦਾ। ਤੇ ਪਸ਼ੂ ਥੱਕਦੇ ਨਹੀਂ ਜੀ? ਥੱਕਦੇ ਇਹਨਾਂ ਗੁਜਾਬ ਵੀ ਪੂਰੀ ਦੇਣੀ ਪੈਂਦੀ ਹੈ ਨਾ। ਅੱਛਾ ਜੀ। ਹਾਂਜੀ।
ਤੇ ਖੁਰਾਕ ਦੂਜੇ ਪਸ਼ੂਆਂ ਨੂੰ ਵੱਖਰੀ ਦਿੰਦੇ ਹੋ? ਹਾਂਜੀ, ਇਹਨਾਂ ਨੂੰ ਇਹ ਆਪਣਾ ਘੇ ਦੇਈਦਾ, ਵਿੱਚ ਹਾਲੋਂ ਪਾ ਕੇ ਤੇ ਕਾੜ ਕੇ ਗੁੜ ਪਾ ਕੇ ਦੇਈਦਾ। ਅੱਛਾ, ਹਾਂਜੀ ਇਹ ਦੂਜੇ ਪਸ਼ੂਆਂ ਨੂੰ ਵੱਖਰਾ ਦਿੰਦੇ ਹੋ ਰਸਮ? ਹਾਂ, ਜੋ ਉਹਨਾਂ ਨੂੰ ਦੂਸਰਾ ਉਹਦੀ ਮੰਮਣੀ ਹੁੰਦੀ ਆ ਜਾਂ ਆਪਣਾ ਖਾਲ ਬੰਡਾ ਜੇ ਉਹ। ਤੇ ਤੁਸੀਂ ਇਹਨਾਂ ਨਾਲ ਕਿੰਨੀ ਹੁਣ ਥਾਂ ਵਾਹੁੰਦੇ ਹੋ ਹਰ ਸਾਲ? ਹਰ ਸਾਲ ਤਾਂ ਮਾਸ਼ਾਅੱਲਾ ਇਹਨਾਂ ਦਾ ਅਸੀਂ ਤਾਂ ਕਿੱਲਿਆਂ ਦੇ ਕਿੱਲੇ ਘੇਰ ਲਈ ਦੇ ਕਣਕ ਦੇ। ਅੱਛਾ ਜੀ। ਅੱਜ ਵੀ 6-7 ਕਨਾਲਾਂ ਥਾਂ ਘੇਰਿਆ, ਉਹਦਾ ਕਿੱਲਾ ਵੀ ਘੇਰ ਲਈਦਾ, 2 ਕਿੱਲੇ ਵੀ ਕੱਢ ਲਈਦੇ ਇੱਕ ਜਗ੍ਹਾ ਹੋਵੇ ਤਾਂ। ਅੱਛਾ, ਕਿਰਾਏ ਤੇ ਕਰਦੇ ਹੋ ਕਿ ਆਪਦੀ ਵਾਹੁੰਦੇ ਹੋ? ਆਪਣੀ ਵੀ ਵਾਹੁੰਦੇ ਆ ਤੇ ਕਿਰਾਏ ਤੇ ਵੀ ਕਰਦੇ ਆ। ਕਿਰਾਇਆ ਕੀ ਰੇਟ ਲੈਂਦੇ ਹੋ ਕਿੱਲਾ ਜੇ ਵਾਹੁੰਦੇ ਹੋ ਤਾਂ ਬੀਜਦੇ ਹੋ ਤਾਂ? ਕਿੱਲੇ ਦੀ 1000 ਰੁਪਇਆ, ਆਪਣਾ ਵਿਗੇ ਦੀ 1000 ਰੁਪਇਆ ਚੱਲਦੀ ਹੈ, ਟਰੈਕਟਰ ਵਾਲੀ ਵਾਹੀ ਆ। ਵਾਹੀ ਹਾਂਜੀ, ਤੇ ਬਿਜਾਈ? ਬਿਜਾਈ ਜਿਹੜੀ ਇਹਦੀ ਹੈਗੀ ਆ ਆਪਣਾ 3000 ਰੁਪਇਆ। 3000? 3000 ਕਿੱਲੇ ਦਾ। ਅੱਛਾ ਅੱਛਾ ਬਮਾਏ ਸੁਹਾਗਾ ਵਿੱਚ ਹੀ ਅੱਛਾ, ਨਾਲ ਕਿਰਾਇਆ ਵੀ ਕਰ ਲੈਂਦੇ ਹੋ? ਨਾਲ ਕਿਰਾਏ ਦਾ, ਆ ਵੀ ਕਿਰਾਏ ਦਾ ਕੀਤਾ। ਅੱਛਾ, ਇਹ ਵੀ ਕਿਰਾਏ ਦਾ ਸੀ? ਇਹ ਵੀ ਕਿਰਾਏ ਦਾ ਵੀ। ਚਲੋ ਠੀਕ ਹੈ ਜੀ, ਥੈਂਕ ਯੂ। ਆਪਣੀ ਜਾਤੀ ਜ਼ਮੀਨ ਕੋਈ ਨਹੀਂ ਹੈਗੀ, ਅੱਛਾ ਅੱਛਾ, ਮਿਹਨਤ ਆਪਣੀ ਕਰਦੇ ਪਏ। ਮਿਹਨਤ ਕਰਦੇ ਹੋ ਤੁਸੀਂ? ਮਿਹਨਤ ਕਰਦੇ। ਚਲੋ ਵਧੀਆ। ਟਰੈਕਟਰ ਆ ਗਏ ਤੇ ਟਰੈਕਟਰਾਂ ਨਾਲ ਤੁਹਾਨੂੰ ਫਰਕ ਨਹੀਂ ਪਿਆ? ਫਿਰ ਟਰੈਕਟਰ ਆਪਦਾ ਕੰਮ ਕਰਨ ਲੱਗ ਗਏ ਤੇ ਇਹਨਾਂ ਨੂੰ ਕੰਮ ਘੱਟ ਨਹੀਂ ਗਿਆ ਇਹਨਾਂ ਦਾ? ਇਹਨਾਂ ਦਾ ਕੰਮ ਬਹੁਤ ਆ ਜੇ ਕਰਨਾ ਹੋਵੇ ਤਾਂ। ਅੱਛਾ। ਮੁੱਕਦਾ ਹੀ ਨਹੀਂ। ਲੋਕੀ ਇੱਥੇ ਜਰਾ ਪੈਸੇ ਤੋਂ ਥੋੜੇ ਜਿਹੇ ਨਾ ਫਿਰ ਗੇੜੇ ਉਨੇ ਲਵਾਉਂਦੇ ਜਿੰਨੇ ਮਾਜ ਜਿਹੜੇ ਡਰੇਲ ਦੇ ਹੁੰਦੇ ਆ। ਅੱਛਾ ਜੀ। ਉਹ ਇਸ ਕਰਕੇ ਥੋੜਾ ਜਿਹਾ ਕੰਮ ਘਟਾਇਆ ਹੈ। ਜਿਹੜਾ ਪੈਸੇ ਦੇਵੇ ਨਗਦ ਉਹਦਾ ਕਰ ਦਈਦਾ। ਉਹ ਕੁਛ ਨਹੀਂ ਚੱਲਦਾ ਬੰਦਾ। ਕਦੀ ਕਿਸਾਨ ਨੂੰ ਤੁਸੀਂ ਆਪਦੇ ਜਾਨਵਰਾਂ ਦੇ ਨਾਲ ਗੱਲਾਂ ਕਰਦੇ ਸੁਣਿਆ? ਜੇ ਨਹੀਂ ਸੁਣਿਆ ਤਾਂ ਅੱਜ ਸੁਣ ਲਓ। ਦੇਖੋ ਕਿਸਾਨ ਕਿਵੇਂ ਆਪਣੇ ਬਲਦਾਂ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦਾ। ਤੱਤਾ ਤੱਤਾ, ਪੈਰ ਪੈਰ, ਉੱਪਰ ਉੱਪਰ, ਹੇਠਾਂ ਹੇਠਾਂ, ਇਹ ਕਿਵੇਂ ਗੱਲਾਂ ਕਰਦਾ ਤੇ ਕਿਵੇਂ ਸਮਝਦੇ ਨੇ। ਦੇਖੋ ਸਾਰੀ ਸਟੋਰੀ। ਲੈਲਪੁਰ ਦਾ ਨਾਂ ਜੱਗੇ ਜੱਟ ਨਾਲ ਜੁੜਿਆ। ਪੰਜਾਬ ਦੇ ਲੈਲਪੁਰ ਦਾ ਇਹ ਪਿੰਡ ਆ ਚੀਚਾ। ਚੀਚਾ 254। ਚੀਚਾ ਪਿੰਡ ਫੈਸਲਾਬਾਦੋਂ ਤੁਰੀਏ ਤਾਂ ਉਕਾੜੇ ਤੇ ਸਮੁੰਦਰੀ ਨੂੰ ਜਿਹੜੀ ਸੜਕ ਜਾਂਦੀ ਆ ਉਹਦੇ ਬਿਲਕੁਲ ਉੱਪਰ ਆ। ਤਾਂ ਇਸ ਪਿੰਡ ਦੇ ਵਿੱਚ ਆਪਾਂ ਇਸ ਕਿਸਾਨ ਦੇ ਨਾਲ ਕਰਾਂਗੇ ਗੱਲਾਂ ਬਾਤਾਂ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਕਿਵੇਂ ਹੁੰਦੀ ਸੀ ਪੁਰਾਣੀ ਖੇਤੀ, ਨਾਲੇ ਕਣਕ ਵੀ। ਮੇਰੇ ਨਾਲ ਸੁਣ ਕੁੱਕੜ ਦੀ ਬਾਂਗ ਨੂੰ ਜਾਗ ਪਏ ਕਿਸਾਨ, ਹੱਥੀਂ ਦੰਦਲ ਦਾਤੀਆਂ ਖੇਤਾਂ ਦੇ ਵੱਲ ਜਾਣ। ਚਿੜੀ ਚੂਕਦੀ ਟਹਿਣੀਏ ਨੈਣਾ ਵਿੱਚ ਖੁਮਾਰ, ਸਾਂ ਸਾਂ ਕਰਦੀ ਸਿਰਾਂ ਤੋਂ ਉੱਡ ਜਾਂਦੀ ਕੋਈ ਡਾਰ। ਅੱਜ ਦੇ ਤਕਨੀਕੀ ਯੁੱਗ ਦੇ ਵਿੱਚ ਕਿਸਾਨ ਟਰੈਕਟਰ ਲੈ ਕੇ ਸੈਂਕੜੇ ਏਕੜ ਪੈਲੀ ਵਾਹ ਕੇ ਸ਼ਾਮ ਨੂੰ ਘਰੇ ਆ ਜਾਂਦਾ ਹੈ। ਪਰ ਉਦੋਂ ਇੱਕ ਹੀ ਹਲ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਸਾਂ ਅੱਧਾ ਕਿੱਲਾ ਜ਼ਮੀਨ ਵਾਹੀ ਜਾਂਦੀ ਸੀ। ਆਜੋ ਦੇਖੋ ਤੁਸੀਂ ਕਿੰਨੇ ਪਿਆਰ ਦੇ ਨਾਲ ਕਿਸਾਨ ਬਲਦਾਂ ਨਾਲ ਗੱਲਾਂ ਕਰਦਾ। ਕਣਕ ਬੀਜਣ ਲਈ ਜ਼ਮੀਨ ਪਹਿਲਾਂ ਤਿਆਰ ਕੀਤੀ ਹੋਈ ਆ। ਤਾਂ ਡਰਿੱਲ ਦੇ ਨਾਲ 4 ਪੋਰੀਆਂ ਨੇ, 4 ਔਰਾਂ ਨੇ ਡਰਿੱਲ ਦੀਆਂ, ਉਹਦੇ ਨਾਲ ਕਣਕ ਬੀਜਦਾ ਪਿਆ ਵਾ। ਦੇਖੋ ਸਾਡੇ ਇਹ ਚੀਜ਼ਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ ਕਿਤੇ ਵੀ ਸਾਨੂੰ ਇਹ ਦੇਖਣ ਲਈ ਨਹੀਂ ਮਿਲਦਾ ਕਿ ਬਲਦਾਂ ਨਾਲ ਖੇਤੀ ਅੱਜ ਵੀ ਹੁੰਦੀ ਹੋਵੇ। ਤਾਂ ਡਰਿੱਲ ਤੋਂ ਬਾਅਦ ਕਣਕ ਕੇਰਨ ਤੋਂ ਬਾਅਦ ਸੁਹਾਗਾ ਫੇਰਿਆ ਜਾਊਗਾ। ਬਲਦਾਂ ਦੀ ਵਾਹੀ ਜਿਹੜੀ ਆ ਉਹ ਕਿੰਨੀ ਔਖੀ ਹੁੰਦੀ ਆ। ਜਿੱਥੇ ਪਸ਼ੂ ਔਖੇ ਹੁੰਦੇ ਉੱਥੇ ਨਾਲ ਕਿਸਾਨ ਨੂੰ ਵੀ ਜਿਹੜਾ ਹੈਗਾ ਪੂਰੀ ਮੁਸ਼ੱਕਤ ਕਰਨੀ ਪੈਂਦੀ ਆ। ਇਹ ਡਰਿੱਲ ਦੇ ਨਾਲ ਕਣਕ ਦੀ ਬਿਜਾਈ ਹੋ ਰਹੀ ਆ ਤੇ ਇਹ ਪਹਿਲਾਂ ਇਸੇ ਤਰੀਕੇ ਦੇ ਨਾਲ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ। ਤੇ ਜਿਹੜੇ ਕਿਸਾਨ ਆ ਉਹ ਸਵੇਰੇ ਤੜਕੇ ਉੱਠ ਕੇ ਕੁੱਕੜ ਦੀ ਬਾਂਗ ਦੇ ਨਾਲ ਕਿਸਾਨ ਉੱਠਦਾ ਸੀਗਾ ਤੇ ਆਪਣੇ ਖੇਤਾਂ 'ਚ ਜਾ ਕੇ ਵਾਹੀ ਕਰਦਾ ਸੀਗਾ। ਸੋ ਇਹ ਵੇਖੋ ਤੁਸੀਂ ਅੱਜ ਵੀ ਬੜੇ ਸਮਿਆਂ ਬਾਅਦ ਅੱਜ ਡਰਿੱਲ ਵੇਖਣ ਨੂੰ ਮਿਲੀ ਆ ਕਿ ਡਰਿੱਲ ਦੇ ਨਾਲ ਉਹ ਵੀ ਪਸ਼ੂਆਂ ਦੇ ਨਾਲ ਜਿਹੜੀ ਹੈਗੀ ਆ ਖੇਤੀ ਉਹ ਕਿਸਾਨ ਕਰ ਰਹੇ ਆ। ਕਿਸਾਨ ਆਪਣੇ ਪਸ਼ੂਆਂ ਦੇ ਨਾਲ ਜਿਹੜੀਆਂ ਗੱਲਾਂ ਕਰ ਰਿਹਾ, ਜਿਹੜਾ ਉਹਨਾਂ ਨੂੰ ਇਸ਼ਾਰੇ ਕਰ ਰਿਹਾ, ਇਹ ਰਮਜ਼ਾਂ ਜਿਹੜੀਆਂ ਕਿਸਾਨ ਦੀਆਂ ਸਿਰਫ ਉਹਦੇ ਪਸ਼ੂ ਸਮਝ ਸਕਦੇ ਆ। ਜਿਵੇਂ ਤੱਤਾ ਤੱਤਾ, ਪੈਰ ਪੈਰ, ਹੇਠਾਂ ਹੇਠਾਂ ਕਹੀ ਜਾਂਦਾ, ਕਦੀ ਕਹਿੰਦਾ ਉੱਪਰ ਚੱਲ, ਵੱਟ ਵਾਲੇ ਪਾਸੇ ਨਹੀਂ ਜਾਣਾ, ਵੱਟ ਤੋਂ ਥੱਲੇ ਕਿਵੇਂ ਰਹਿਣਾ, ਸਿੱਧਾ ਤੁਰਨਾ। ਠੀਕ ਹੈ ਜੀ। ਉੱਪਰਲੇ ਦੇ ਇਸ਼ਾਰੇ ਵੱਖਰੇ ਆ, ਹੇਠਲੇ ਬਲਦ ਯਾਨੀ ਖੱਬੇ ਪਾਸੇ ਵਾਲੇ ਦੇ ਵੱਖਰੇ ਆ, ਸੱਜੇ ਪਾਸੇ ਵਾਲੇ ਦੇ ਇਸ਼ਾਰੇ ਵੱਖਰੇ ਆ। ਜਦੋਂ ਉਹਨੂੰ ਇਸ਼ਾਰਾ ਕਰਦਾ ਤਾਂ ਉਹ ਬਲਦ ਆਪਦੇ ਵਾਲੇ ਪਾਸੇ ਖਿੱਚਦਾ, ਜਦੋਂ ਹੇਠਲੇ ਨੂੰ ਇਸ਼ਾਰਾ ਕਰਦਾ ਤਾਂ ਹੇਠਲਾ ਬਲਦ ਆਪਦੇ ਵਾਲੇ ਪਾਸੇ ਖਿੱਚਦਾ ਤੇ ਪਰਲਾ ਘੁੰਮ ਕੇ ਗੇੜਾ ਲੈ ਆਉਂਦਾ। ਪਰਲੇ ਬਲਦ ਨੂੰ ਉੱਪਰ ਵਾਲਾ, ਉੱਤੇ ਵਾਲਾ ਬਲਦ ਕਹਿੰਦੇ। ਜਿਹੜਾ ਤਗੜਾ ਬਲਦ ਹੁੰਦਾ ਜਾਂ ਸਿਆਣਾ ਬਲਦ ਹੁੰਦਾ ਉਹਨੂੰ ਉੱਤੇ ਵਾਲੇ ਪਾਸੇ ਲਾਉਂਦੇ ਆ, ਕਿਉਂਕਿ ਗੇੜਾ ਖੱਬੇ ਪਾਸੇ ਨੂੰ ਮੁੜਨਾ ਹੁੰਦਾ। ਇਸ ਕਰਕੇ ਸੱਜੇ ਪਾਸੇ ਜਿਹੜਾ ਬਲਦ ਲੱਗਦਾ
ਉਹ ਤਗੜਾ ਬਲਦ ਜਿਹੜਾ ਹੁੰਦਾ ਜ਼ੋਰ 'ਚ ਉਹਨੂੰ ਲਾਉਂਦੇ ਆ, ਉਹਦਾ ਜ਼ੋਰ ਜ਼ਿਆਦਾ ਲੱਗਦਾ ਜਦੋਂ ਉੱਤੋਂ ਦੀ ਘੁੰਮ ਕੇ ਆਉਂਦਾ, ਉਹਨੂੰ ਘੇਰਾ ਵੀ ਜ਼ਿਆਦਾ ਪੈਂਦਾ ਕਿਉਂਕਿ ਹੇਠਲੇ ਨੇ ਨਾਲ ਹੀ ਮੁੜ ਪੈਣਾ, ਉੱਪਰਲੇ ਨੇ ਉੱਪਰ ਦੀ ਘੁੰਮ ਕੇ ਉਹਨੂੰ ਘੇਰਾ ਵੀ ਜ਼ਿਆਦਾ ਪੈਣਾ। ਸੋ ਇਹ ਕਈ ਤਰ੍ਹਾਂ ਦੀਆਂ ਜਿਹੜੀਆਂ ਹੈਗੇ ਸੀ ਕੰਮਕਾਰ ਜਾਂ ਕਈ ਤਰ੍ਹਾਂ ਦੇ ਇਹਨਾਂ ਨੂੰ ਪਸ਼ੂਆਂ ਨੂੰ ਬੁਲਾਉਣ ਦੇ, ਪਸ਼ੂਆਂ ਨੂੰ ਸਮਝਾਉਣ ਦੇ ਕਈ ਸ਼ਬਦ ਸੀ ਉਹਨਾਂ ਸਮੇਂ ਜੋ ਸਾਰੇ ਹੁਣ ਗਵਾ ਚੁੱਕਿਆ। ਇਹ ਵੀਡੀਓ ਜਿਹੜੀ ਆ ਇਹ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਅਤੇ ਉਹਦੇ ਨਾਲ ਨਾਲ ਬਜ਼ੁਰਗਾਂ ਨੂੰ ਵੀ ਦਿਖਾਇਓ। ਆਪਦਾ ਪੁਰਾਣਾ ਪੰਜਾਬ ਦੇਖ ਕੇ ਉਹ ਖੁਸ਼ ਹੋਣਗੇ ਤੇ ਅੱਗੇ ਵੀ ਨਾਲ ਤੁਸੀਂ ਦੇਖੀ ਜਾਓ। ਅਖੀਰ ਤੇ ਆਪਾਂ ਇਸ ਵੀਰ ਨਾਲ ਗੱਲ ਵੀ ਕਰਾਂਗੇ ਕਿ ਇਹ ਦਿਹਾੜੀ 'ਚ ਕਿੰਨੀ ਪੈਲੀ ਵਾਹ ਲੈਂਦਾ, ਤਾਂ ਕੀ ਇਹ ਕਿਰਾਇਆ ਵੀ ਕਰਦਾ, ਜੇ ਕਿਰਾਇਆ ਕਰਦਾ ਤੇ ਉਹ ਕਿੰਨਾ ਆ, ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਬਸ ਤੁਸੀਂ ਮੇਰੇ ਨਾਲ ਜੁੜੇ ਰਹੋ ਅਖੀਰ ਤੱਕ। ਆ ਜਾਓ। ਆ ਜਿਵੇਂ ਹੁਣ ਦੇ ਤਕਨੀਕੀ ਯੁੱਗ ਦੇ ਵਿੱਚ ਡਰਿੱਲ ਨੂੰ ਉੱਚਾ ਨੀਵਾਂ ਕੀਤਾ ਜਾਂਦਾ ਹੈ, ਉਵੇਂ ਇਹ ਜਿਹੜੀਆਂ ਡਰਿੱਲਾਂ ਹੈ ਇਹਨਾਂ ਨੂੰ ਵੀ ਉੱਚਾ ਨੀਵਾਂ ਕਰਨ ਦੀ ਤਕਨੀਕ ਸੀ। ਕਿੰਨਾ ਕੁ ਫਾਲਾ ਤੁਸੀਂ ਥੱਲੇ, ਕਿੰਨੀ ਡੂੰਘੀ ਕਣਕ ਕੇਰਨੀ ਆ, ਕਿੰਨੀ ਉੱਚੀ ਰੱਖਣੀ ਆ, ਜ਼ਮੀਨ ਜ਼ਿਆਦਾ ਗਿੱਲੀ ਹੈ ਤੇ ਉੱਚੀ ਰੱਖਣੀ ਆ, ਜੇ ਜਵੱਤਰ ਘੱਟ ਆ ਤੇ ਡੂੰਘਾ ਫਾਲਾ ਜਾਣਾ ਚਾਹੀਦਾ। ਇਹਦੀ ਸੈਟਿੰਗ ਜਿਹੜੀ ਆ ਉਹ ਵੀ ਦਿੱਤੀ ਹੋਈ ਸੀ। ਲਓ ਜੀ, ਕਿਸਾਨ ਨੇ ਡਰਿੱਲ ਲਈ ਜੇ ਖੋਲ ਤੇ ਡਰਿੱਲ ਬੰਦ ਕਰਕੇ ਹੁਣ ਇਹਨੇ ਰੇੜੇ ਤੇ ਲੱਦ ਲੈਣੀ ਆ ਤੇ ਉਧਰੋਂ ਜਿਹੜਾ ਹੈਗਾ ਮਸਜਿਦ ਦੇ ਵਿੱਚੋਂ ਨਮਾਜ਼ ਪੜ੍ਹਨ ਦੀ ਆਵਾਜ਼ ਵੀ ਤੁਹਾਨੂੰ ਮੱਠੀ ਮੱਠੀ ਸੁਣਾਈ ਦਿੰਦੀ ਹੋਵੇਗੀ। ਕਿੰਨਾ ਸੋਹਣਾ ਦ੍ਰਿਸ਼ ਆ ਪੰਜਾਬ ਦਾ। ਕਿਤੇ ਗੁਰਦੁਆਰਿਆਂ 'ਚੋਂ ਸਾਡੇ ਪਾਠੀ ਸਾਹਿਬਾਨ ਬੋਲਦੇ ਨੇ, ਕਿਤੇ ਮੰਦਰਾਂ ਦੀ ਆਵਾਜ਼ ਆਉਂਦੀ ਆ, ਕਿਤੇ ਮਸਜਿਦਾਂ ਦੇ ਵਿੱਚੋਂ ਮੌਲਵੀ ਸਾਹਿਬ ਜਿਹੜਾ ਉਹ ਬੋਲ ਰਹੇ ਹੁੰਦੇ ਨੇ। ਤਾਂ ਇਹਨੇ ਹੁਣ ਰੇੜੇ ਤੇ ਲੱਦ ਲੈਣਾ ਤੇ ਫਿਰ ਪਾ ਲੈਣਾ ਸੁਹਾਗਾ। ਡਰਿੱਲ ਦੇ ਅਗਲੇ ਬੰਨੇ ਜਿਹੜੀ ਆ ਲੱਕੜ ਇਹਨੇ ਫੜੀ ਹੋਈ ਆ, ਇਹਨੂੰ ਬੇਲ ਕਹਿੰਦੇ ਆ ਤੇ ਇਵੇਂ ਹਲ ਦਾ ਫਾਲਾ ਹੁੰਦਾ ਪਿੱਛੇ ਤੇ ਉਹਦੀ ਬੇਲ ਜਿਹੜੀ ਆ ਉਹ ਅੱਗੇ ਪੰਜਾਲੀ ਦੇ ਵਿੱਚ ਫਸਾ ਕੇ ਤੇ ਉਹਨੂੰ ਬੰਨ੍ਹ ਦਿੱਤਾ ਜਾਂਦਾ ਰੱਸਿਆਂ ਦੇ ਨਾਲ। ਲਓ ਜੀ, ਇਹ ਸੁਹਾਗਾ ਹੈ, ਛੋਟਾ ਸੁਹਾਗਾ ਜਿਹੜਾ ਹੈਗਾ ਉਹ ਬਲਦਾਂ ਦੇ ਪਿੱਛੇ ਪਾ ਕੇ ਕਿਸਾਨ ਜਿਹੜੇ ਆ ਉਹ ਸੁਹਾਗਾ ਫਿਰਦੇ ਹੁੰਦੇ ਸੀ। ਇਹ ਪੰਜਾਲੀ ਬਲਦਾਂ ਨੂੰ ਪਾਈ ਹੋਈ ਆ, ਮੈਂ ਅਗਲੇ ਸਿਰੇ ਤੋਂ ਵੀ ਦਿਖਾਵਾਂਗਾ। ਤੇ ਇਹ ਹੁਣ ਰੱਸੇ ਪਾ ਕੇ ਦੋ ਕੰਨੀਆਂ ਤੇ ਸੁਹਾਗੇ ਤੇ ਆਹ ਦੇਖੋ ਇੰਜ ਰੱਸੇ ਪਾ ਕੇ ਇਹਨੂੰ ਬੰਨ੍ਹ ਦਿੱਤਾ ਜਾਂਦਾ ਸੀਗਾ। ਇਹ ਵਲ ਜਾਨੀ ਬਰਾਬਰ ਕਰਨ ਵਾਸਤੇ ਵਲ ਦਿੰਦੇ ਸੀ ਵੀ ਦੋਵੇਂ ਰੱਸੇ ਜਿਹੜੇ ਉਹ ਪ੍ਰੋਪਰ ਬਰਾਬਰ ਹੋ ਜਾਣ ਤਾਂ ਕਿ ਵੱਧ ਘਾਟ ਜਿਹੜੀ ਹੈ ਨਾ ਉਹ ਨਾ ਹੋਵੇ। ਤਾਂ ਇਹ ਰੱਸੇ ਬਰਾਬਰ ਕਰਕੇ ਤੇ ਇਹ ਹੁਣ ਫੇਰ ਦੇਗਾ ਸੁਹਾਗਾ ਜਿਹੜੇ ਥਾਂ ਦੇ ਵਿੱਚ ਇਹਨੇ ਕਣਕ ਕੇਰੀ ਸੀ। ਤੇ ਆ ਜਾਓ ਤੁਸੀਂ ਅੱਗੇ ਦੇਖੋ। ਅੱਗੇ ਇਸ ਕਿਸਾਨ ਨਾਲ ਗੱਲ ਵੀ ਕਰਾਵਾਂਗੇ ਤੇ ਪੁੱਛਾਂਗੇ ਇਹਨੂੰ ਕਿ ਇੱਕ ਦਿਨ ਵਿੱਚ ਇਹਦੇ ਬਲਦ ਕਿੰਨੀ ਥਾਂ ਵਾਹ ਦਿੰਦੇ ਨੇ ਤੇ ਬਲਦਾਂ ਨੂੰ ਖਵਾਉਂਦਾ ਕੀ ਆ। ਉਹ ਸਾਰੀਆਂ ਗੱਲਾਂ ਅਖੀਰ ਤੇ ਹੋਣਗੀਆਂ। ਨਾਲ ਨਾਲ ਜੁੜੇ ਰਿਹਾ ਕਰੋ ਤੇ ਸ਼ੇਅਰ ਕਰਦੇ ਰਿਹਾ ਕਰੋ ਮਿੱਤਰੋ। ਕਿੰਨੀਆਂ ਸੋਹਣੀਆਂ ਚੀਜ਼ਾਂ ਉਸ ਪੁਰਾਤਨ ਪੰਜਾਬ ਦੀਆਂ, ਉਹਨਾਂ ਬਜ਼ੁਰਗਾਂ ਦੀਆਂ ਗੱਲਾਂ ਤੁਹਾਡੇ ਨਾਲ ਮੈਂ ਕਰਵਾਉਣਾ ਵਾ। ਅਖਾਰ ਹੋ ਗਈ ਕਰਮਾਂ ਵਾਲਿਆ। ਕਿਸਾਨ ਹੁਣ ਜਿਹੜੀ ਕਣਕ ਬੀਜੀ ਸੀ ਉਹਦੇ ਉੱਤੇ ਸੁਹਾਗਾ ਮਾਰ ਰਿਹਾ ਤੇ ਉਹਦੇ ਨਾਲ ਜਿਹੜੀ ਹੈ ਬਲਦਾਂ ਦੀ ਤੈਨੂੰ ਅੱਲਾ ਦਾ ਬੋਲੀ ਆ ਜਿਹਦੇ ਨਾਲ ਇਹਨਾਂ ਨੂੰ ਅੱਗੇ ਪਿੱਛੇ ਕਰਦੇ ਆ, ਉਹ ਨਾਲ ਨਾਲ ਉਹ ਬੋਲੀ ਬੋਲਦੇ ਆ। ਤਖਤ ਬਣੇ ਤਹਾਂ ਬੰਨੇ ਤੈਨੂੰ ਅੱਲਾ ਦਾ ਆਸਰਾ ਤਹਾਂ। ਦੇਖੋ ਕਿਵੇਂ ਕਿਸਾਨ ਦੀ ਬੋਲੀ ਜਿਹੜੀ ਆ ਉਹ ਪਸ਼ੂ ਸਮਝ ਜਾਂਦੇ ਆ। ਹਟ ਰੇ ਹਟ ਪੁੱਤ ਹਟ। ਜਿਵੇਂ ਕਹਿੰਦੇ ਨਾ ਅੱਜ ਰੋ ਰਿਹਾ ਪੰਜਾਬ ਧਾਹਾਂ ਮਾਰ ਬੇਲੀਆ, ਮੁੱਕ ਗਈ ਤਰਿੰਜਣਾ ਚੋਂ ਚਰਖੇ ਦੀ ਘੂਕ, ਉਵੇਂ ਮੁੱਕੀ ਜਾਂਦਾ ਦਿਲਾਂ ਚੋਂ ਪਿਆਰ ਬੇਲੀਆ। ਸਾਈਡ ਤੇ ਹੋ ਜਾ, ਸਾਈਡ ਤੇ। ਪਸ਼ੂਆਂ ਦੇ ਨਾਲ ਜਿਹੜੀ ਵਾਹੀ ਆ ਕਿੰਨੀ ਔਖੀ ਹੁੰਦੀ ਸੀ। ਕਿਸ ਤਰੀਕੇ ਦੇ ਨਾਲ ਕਿਸਾਨ ਸਵੇਰੇ ਉੱਠ ਕੇ ਜਾ ਕੇ ਬਲਦਾਂ ਨਾਲ ਆਪਣੇ ਰੱਖ ਤੈਨੂੰ ਖੈਰ ਹੋ ਗਈ ਸੋਹਣੇ ਲਾਲ ਨੂੰ ਸੀ। ਉਸ ਤੋਂ ਬਾਅਦ ਪਾਣੀ ਦੇ ਕੋਈ ਪ੍ਰਬੰਧ ਨਹੀਂ ਸੀ ਹੁੰਦੇ, ਜਾਂ ਬਰਸਾਤਾਂ ਤੇ ਆਸਰਾ ਹੁੰਦਾ ਸੀ ਤੇ ਜਾਂ ਖੂਹਾਂ ਦਾ ਆਸਰਾ ਕਿਸਾਨੀ ਨੂੰ ਹੁੰਦਾ ਸੀਗਾ। ਅੱਜ ਕੱਲ੍ਹ ਮੋਟਰਾਂ ਵੀ ਆ ਗਈਆਂ, ਟਰੈਕਟਰ ਵੀ ਆ ਗਏ, ਕਿਸਾਨੀ ਸੌਖੀ ਹੋ ਗਈ ਆ। ਇਹ ਪੁਰਾਣੀ ਕਿਸਾਨੀ ਦਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੁਰਾਣੇ ਕਿਸਾਨ ਜਿਹੜੇ ਆ ਉਹ ਕਿੰਨੀ ਮਿਹਨਤ ਕਰਦੇ ਹੁੰਦੇ ਸੀਗੇ ਤੇ ਕਿੰਨੀ ਮਿਹਨਤ ਕਰਨ ਤੋਂ ਬਾਅਦ ਰੋਟੀ ਉਹਨਾਂ ਦੇ ਬੱਚਿਆਂ ਨੂੰ ਨਸੀਬ ਹੁੰਦੀ ਸੀ। ਆ ਰੱਖ ਲਾ ਤੈਨੂੰ ਅੱਲਾ ਦਾ ਆਸਰਾ ਤਹਾਂ। ਤੱਤਾ ਬੰਨੇ। ਸੋ ਇਹ ਆ ਉਹ ਪੁਰਾਣੀ ਖੇਤੀ ਕਰਨ ਦੇ ਤਰੀਕੇ ਜਿਹੜੇ ਤੁਹਾਨੂੰ ਅਸੀਂ ਦਿਖਾਏ ਆ। ਮੈਨੂੰ ਲੱਗਦਾ ਕਿ ਸਾਡਾ ਤੁਹਾਨੂੰ ਬਹੁਤ ਚੰਗਾ ਲੱਗਾ ਹੋਊਗਾ ਤੇ ਤੁਸੀਂ ਇਸ ਨੂੰ ਪੂਰਾ ਇੰਜੋਏ ਕੀਤਾ ਹੋਊਗਾ ਤੇ ਬੱਚਿਆਂ ਨੂੰ ਵੀ ਪਤਾ ਲੱਗਾ ਹੋਊਗਾ ਕਿ ਕਿਸਾਨ ਜਿਹੜੇ ਆ ਉਹ ਕਿਸ ਤਰੀਕੇ ਦੇ ਨਾਲ ਪੁਰਾਣੇ ਸਮਿਆਂ ਦੇ ਵਿੱਚ ਖੇਤੀ ਕਰਦੇ ਸੀ, ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ, ਤੇ ਕਿਵੇਂ ਉਹ ਕਣਕਾਂ ਬੀਜਦੇ ਸੀਗੇ। ਉਹ ਤੈਨੂੰ ਕਰਮਾਂ ਵਾਲਿਆ ਖੈਰ ਹੋ ਗਈ ਉਰੇ। ਕੱਲੀ ਕਣਕ ਹੀ ਨਹੀਂ, ਜਦੋਂ ਕਿਤੇ ਝੋਨੇ ਦੀ ਫਸਲ ਜਦੋਂ ਬੀਜੀ ਜਾਂਦੀ ਸੀ ਉਦੋਂ ਜਿਹੜਾ ਰਫੱਡ ਮਾਰੀਦਾ ਸੀ, ਕੱਦੂ ਕਰੀਦਾ ਸੀ, ਉਹ ਵੀ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਹੀ ਕਿਸਾਨ ਸੁਹਾਗਾ ਉਹਦੇ 'ਚ ਮਾਰਦੇ ਸੀ, ਹਲ ਮਾਰਦੇ ਸੀ। ਤੇ ਅੱਜ ਕਣਕ ਦੀ ਬਿਜਾਈ ਆ, ਸੋ ਤੁਸੀਂ ਦੇਖਿਆ ਕਿ ਉਹਨੇ ਆਪਣਾ ਸੁਹਾਗਾ ਜਿਹੜਾ ਉਹ ਫਾਈਨਲ ਕਰ ਲਿਆ
ਆ ਜਾ ਉਰੇ। ਕਿੰਨੇ ਸਬਰ ਦੇ ਨਾਲ ਦੇਖੋ ਤੁਸੀਂ ਪਸ਼ੂ ਜਿਹੜੇ ਆ ਉਹਨਾਂ ਨੂੰ ਪਤਾ ਹੈ ਕਿ ਸਾਰਾ ਕੰਮ ਮੁਕਾ ਕੇ ਹੀ ਸਾਨੂੰ ਜਿਹੜਾ ਹੈਗਾ ਵੇਲ ਮਿਲਣੀ ਆ, ਛੁੱਟੀ ਮਿਲਣੀ ਆ। ਤਾਂ ਇਹ ਕਿਸਾਨ ਜਿਹੜੇ ਆ ਇੱਕ ਵੱਖਰੀ ਕਿਸਮ ਦੀ ਖੁਰਾਕ ਵੀ ਇਹਨਾਂ ਨੂੰ ਦਿੰਦੇ ਆ। ਜਿਵੇਂ ਜਿਵੇਂ ਮੌਸਮ ਬਦਲਦਾ ਉਵੇਂ ਉਵੇਂ ਇਹਨਾਂ ਬਲਦਾਂ ਨੂੰ ਤੇਲ ਜਾਂ ਹੋਰ ਵੱਖਰੀਆਂ ਵੱਖਰੀਆਂ ਕੌੜੀਆਂ ਕਸੈਲੀਆਂ ਚੀਜ਼ਾਂ ਵੀ ਦਿੰਦੇ ਆ ਤਾਂ ਕਿ ਇਹਨਾਂ 'ਚ ਤਾਕਤ ਬਣੀ ਰਵੇ। ਹੁਣ ਕਰਦੇ ਕਿਸਾਨ ਨਾਲ ਗੱਲ ਤੇ ਆ ਜਾਓ, ਸੁਣੋ ਤੁਸੀਂ ਕਿਸਾਨ ਕੀ ਕਹਿੰਦਾ ਹੈ, ਕਿੰਨੀ ਇਹਨਾਂ ਤੋਂ ਆਮਦਨ ਆ ਤੇ ਕਿੰਨੀ ਪੈਲੀ ਵਾਹੁੰਦਾ। ਆ ਜਾਓ ਸੁਣੋ। 45। ਅੱਛਾ, ਤੇ ਇਹਦੇ ਸਾਈਡਾਂ ਤੇ ਕਿੱਲੀਆਂ ਹੀ ਠੋਕੀਆਂ ਉਹਨਾਂ ਨੂੰ ਅਰਲੀਆਂ। ਅਰਲੀ ਕਹਿੰਦੇ ਜੀ? ਹਾਂਜੀ। ਅੱਛਾ ਅੱਛਾ, ਚਲੋ ਲਾ ਬਸ ਖੋਲ ਲਓ ਤੁਸੀਂ। ਅੱਲਾ ਵਾਰਸ। ਤੇ ਸਾਰੇ ਦਿਨ ਚ ਕਿਸਾਨ ਜੇ ਹਲ ਵਾਵੇ ਹਾਂਜੀ। ਤੇ ਕਿੰਨੀ ਪੈਲੀ ਵਾਹ ਲੈਂਦਾ? ਆ ਡਰਿਲ ਦਾ ਕਿ ਜਾਂ ਨਹੀਂ, ਇਕੱਲਾ ਹਲ? ਹਲ ਕਿੱਲਾ ਬਾਲ ਲੈਂਦਾ ਬੰਦਾ। 1 ਕਿੱਲਾ ਵਗ ਜਾਂਦਾ? ਹਾਂਜੀ, ਕਿੱਲਾ ਬਾਹ ਕੇ ਸੁਹਾਗ ਲੈਂਦਾ। ਤੇ ਪਸ਼ੂ ਥੱਕਦੇ ਨਹੀਂ ਜੀ? ਥੱਕਦਾ ਇਹਨਾਂ ਨੂੰ ਗੁਜਾਬ ਵੀ ਫਿਰ ਪੂਰੀ ਦੇਣੀ ਪੈਂਦੀ ਹੈ ਨਾ। ਅੱਛਾ ਜੀ। ਹਾਂਜੀ। ਤੇ ਖੁਰਾਕ ਦੂਜੇ ਪਸ਼ੂਆਂ ਨੂੰ ਵੱਖਰੀ ਦਿੰਦੇ ਹੋ? ਹਾਂਜੀ, ਇਹਨਾਂ ਨੂੰ ਇਹ ਆਪਣਾ ਘੇ ਦੇਈਦਾ, ਵਿੱਚ ਹਾਲੋਂ ਪਾ ਕੇ ਤੇ ਕਾੜ ਕੇ ਗੁੜ ਪਾ ਕੇ ਦੇਈਦਾ। ਅੱਛਾ, ਹਾਂਜੀ। ਇਹ ਦੂਜੇ ਪਸ਼ੂਆਂ ਨੂੰ ਵੱਖਰਾ ਦਿੰਦੇ ਹੋ ਰਸਮ? ਹਾਂ, ਜੋ ਉਹਨਾਂ ਨੂੰ ਦੂਸਰਾ ਉਹਦੀ ਮੰਮਣੀ ਹੁੰਦੀ ਆ ਜਾਂ ਆਪਣਾ ਖਾਲ ਬੰਡਾ ਜੇ ਉਹ। ਤੇ ਤੁਸੀਂ ਇਹਨਾਂ ਨਾਲ ਕਿੰਨੀ ਥਾਂ ਵਾਹੁੰਦੇ ਹੋ ਹਰ ਸਾਲ? ਹਰ ਸਾਲ ਤਾਂ ਮਾਸ਼ਾਅੱਲਾ ਇਹਨਾਂ ਦਾ ਅਸੀਂ ਤਾਂ ਕਿੱਲਿਆਂ ਦੇ ਕਿੱਲੇ ਘੇਰ ਲਈ ਦੇ ਕਣਕ ਦੇ। ਅੱਛਾ ਜੀ। ਅੱਜ ਵੀ 6-7 ਕਨਾਲਾਂ ਥਾਂ ਘੇਰਿਆ, ਉਹਦਾ ਕਿੱਲਾ ਵੀ ਘੇਰ ਲਈਦਾ, 2 ਕਿੱਲੇ ਵੀ ਕੱਢ ਲਈਦੇ ਇੱਕ ਜਗ੍ਹਾ ਹੋਵੇ ਤਾਂ। ਅੱਛਾ, ਕਿਰਾਏ ਤੇ ਕਰਦੇ ਹੋ ਕਿ ਆਪਦੀ ਵਾਹੁੰਦੇ ਹੋ? ਆਪਣੀ ਵੀ ਵਾਹੁੰਦੇ ਆ ਤੇ ਕਿਰਾਏ ਤੇ ਵੀ ਕਰਦੇ ਆ। ਕਿਰਾਇਆ ਕੀ ਰੇਟ ਲੈਂਦੇ ਹੋ ਕਿੱਲਾ ਜੇ ਵਾਹੁੰਦੇ ਹੋ ਤਾਂ ਬੀਜਦੇ ਹੋ ਤਾਂ? ਕਿੱਲੇ ਦੀ 1000 ਰੁਪਇਆ, ਆਪਣਾ ਵਿਗੇ ਦੀ 1000 ਰੁਪਇਆ ਚੱਲਦੀ ਹੈ। ਟਰੈਕਟਰ ਵਾਲੀ ਵਾਈ ਆ। ਵਾਹੀ? ਹਾਂਜੀ। ਤੇ ਬਜਾਈ? ਬਜਾਈ ਜਿਹੜੀ ਇਹਦੀ ਹੈਗੀ ਆ ਆਪਣਾ 3000 ਰੁਪਇਆ। 3000? 3000 ਕਿੱਲੇ ਦਾ। ਅੱਛਾ ਅੱਛਾ, ਬਮਾਏ ਸੁਹਾਗਾ ਵਿੱਚ ਹੀ। ਅੱਛਾ, ਨਾਲ ਕਿਰਾਇਆ ਵੀ ਕਰ ਲੈਂਦੇ ਹੋ? ਨਾਲ ਕਿਰਾਏ ਦਾ। ਆ ਵੀ ਕਿਰਾਏ ਦਾ ਕੀਤਾ। ਅੱਛਾ, ਇਹ ਵੀ ਕਿਰਾਏ ਦਾ ਸੀ? ਇਹ ਵੀ ਕਿਰਾਏ ਦਾ ਕੀਤਾ। ਠੀਕ ਹੈ ਜੀ, ਥੈਂਕ ਯੂ। ਆਪਣੀ ਜਾਤੀ ਜ਼ਮੀਨ ਕੋਈ ਨਹੀਂ ਹੈਗੀ। ਅੱਛਾ ਅੱਛਾ, ਮਿਹਨਤ ਆਪਣੀ ਕਰਦੇ ਪਏ। ਮਿਹਨਤ ਕਰਦੇ ਹੋ ਤੁਸੀਂ? ਮਿਹਨਤ ਕਰਦੇ। ਚਲੋ ਵਧੀਆ। ਟਰੈਕਟਰ ਆ ਗਏ ਤੇ ਟਰੈਕਟਰਾਂ ਨਾਲ ਤੁਹਾਨੂੰ ਫਰਕ ਨਹੀਂ ਪਿਆ? ਫਿਰ ਟਰੈਕਟਰ ਆਪਦਾ ਕੰਮ ਕਰਨ ਲੱਗ ਗਏ ਤੇ ਇਹਨਾਂ ਨੂੰ ਕੰਮ ਘੱਟ ਨਹੀਂ ਗਿਆ ਇਹਨਾਂ ਦਾ? ਇਹਨਾਂ ਦਾ ਕੰਮ ਬਹੁਤ ਆ ਜੇ ਕਰਨਾ ਹੋਵੇ ਤਾਂ। ਇਹ ਮੁੱਕਦਾ ਹੀ ਨਹੀਂ। ਲੋਕੀ ਇੱਥੇ ਜਰਾ ਪੈਸੇ ਤੋਂ ਥੋੜੇ ਜਿਹੇ ਨਾ ਫਿਰ ਗੇੜੇ ਉਨੇ ਲਵਾਉਂਦੇ ਜਿੰਨੇ ਮਾਂ ਜਿਹੜੇ ਡਰੇਲ ਦੇ ਹੁੰਦੇ ਆ। ਅੱਛਾ ਜੀ। ਉਹ ਇਸ ਕਰਕੇ ਥੋੜਾ ਜਿਹਾ ਕੰਮ ਘਟਾਇਆ ਹੈ। ਜਿਹੜਾ ਪੈਸੇ ਦੇਵੇ ਨਗਦ ਉਹਦਾ ਕਰ ਦੀਦਾ। ਕੁਛ ਨਹੀਂ ਚੱਲਦਾ ਬੰਦਾ। ਕਦੀ ਕਿਸਾਨ ਨੂੰ ਤੁਸੀਂ ਆਪਦੇ ਜਾਨਵਰਾਂ ਦੇ ਨਾਲ ਗੱਲਾਂ ਕਰਦੇ ਸੁਣਿਆ? ਜੇ ਨਹੀਂ ਸੁਣਿਆ ਤਾਂ ਅੱਜ ਸੁਣ ਲਓ। ਦੇਖੋ ਕਿਸਾਨ ਕਿਵੇਂ ਆਪਣੇ ਬਲਦਾਂ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦਾ। ਤੱਤਾ ਤੱਤਾ, ਪੈਰ ਪੈਰ, ਉੱਪਰ ਉੱਪਰ, ਹੇਠਾਂ ਹੇਠਾਂ, ਇਹ ਕਿਵੇਂ ਗੱਲਾਂ ਕਰਦਾ ਤੇ ਕਿਵੇਂ ਸਮਝਦੇ ਨੇ। ਦੇਖੋ ਸਾਰੀ ਸਟੋਰੀ। ਲੈਲਪੁਰ ਦਾ ਨਾਂ ਜੱਗੇ ਜੱਟ ਨਾਲ ਜੁੜਿਆ। ਜੱਗੇ ਮਾਰਿਆ ਲੈਲਪੁਰ ਡਾਕਾ। ਅੱਜ ਤੁਹਾਨੂੰ ਫਿਰ ਲੈਲਪੁਰ ਲੈ ਕੇ ਆਏ ਆ। ਲਹਿੰਦੇ ਪੰਜਾਬ ਦੇ ਲੈਲਪੁਰ ਦਾ ਇਹ ਪਿੰਡ ਆ ਚੀਚਾ। ਚੀਚਾ 254। ਚੀਚਾ ਪਿੰਡ ਫੈਸਲਾਬਾਦੋਂ ਤੁਰੀਏ ਤਾਂ ਉਕਾੜੇ ਤੇ ਸਮੁੰਦਰੀ ਨੂੰ ਜਿਹੜੀ ਸੜਕ ਜਾਂਦੀ ਆ ਉਹਦੇ ਬਿਲਕੁਲ ਉੱਪਰ ਆ। ਤਾਂ ਇਸ ਪਿੰਡ ਦੇ ਵਿੱਚ ਆਪਾਂ ਇਸ ਕਿਸਾਨ ਦੇ ਨਾਲ ਕਰਾਂਗੇ ਗੱਲਾਂ ਬਾਤਾਂ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਕਿਵੇਂ ਹੁੰਦੀ ਸੀ ਪੁਰਾਣੀ ਖੇਤੀ। ਨਾਲੇ ਕਣਕ ਬੀਜਾਂਗੇ ਤੇ ਫਿਰ ਮਾਰਾਂਗੇ ਸੁਹਾਗਾ। ਆਜੋ ਮੇਰੇ ਨਾਲ। ਸੁਣ ਕੁੱਕੜ ਦੀ ਬਾਂਗ ਨੂੰ ਜਾਗ ਪਏ ਕਿਸਾਨ, ਹੱਥੀਂ ਦੰਦਲ ਦਾਤੀਆਂ ਖੇਤਾਂ ਦੇ ਵੱਲ ਜਾਣ। ਚਿੜੀ ਚੂਕਦੀ ਟਹਿਣੀਏ ਨੈਣਾ ਵਿੱਚ ਖੁਮਾਰ, ਸਾਂ ਸਾਂ ਕਰਦੀ ਸਿਰਾਂ ਤੋਂ ਉੱਡ ਜਾਂਦੀ ਕੋਈ ਡਾਰ। ਅੱਜ ਦੇ ਤਕਨੀਕੀ ਯੁੱਗ ਦੇ ਵਿੱਚ ਕਿਸਾਨ ਟਰੈਕਟਰ ਲੈ ਕੇ ਸੈਂਕੜੇ ਏਕੜ ਪੈਲੀ ਵਾਹ ਕੇ ਸ਼ਾਮ ਨੂੰ ਘਰੇ ਆ ਜਾਂਦਾ ਹੈ। ਪਰ ਉਦੋਂ ਇੱਕ ਹੀ ਹਲ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਸਾਂ ਅੱਧਾ ਕਿੱਲਾ ਜ਼ਮੀਨ ਵਾਹੀ ਜਾਂਦੀ ਸੀ। ਆਜੋ ਦੇਖੋ ਤੁਸੀਂ ਕਿੰਨੇ ਪਿਆਰ ਦੇ ਨਾਲ ਕਿਸਾਨ ਬਲਦਾਂ ਨਾਲ ਗੱਲਾਂ ਕਰਦਾ ਹੈ। ਕਣਕ ਬੀਜਣ ਲਈ ਜ਼ਮੀਨ ਪਹਿਲਾਂ ਤਿਆਰ ਕੀਤੀ ਹੋਈ ਆ। ਤਾਂ ਡਰਿੱਲ ਦੇ ਨਾਲ 4 ਪੋਰੀਆਂ ਨੇ, 4 ਓਰਾਂ ਨੇ ਡਰਿੱਲ ਦੀਆਂ, ਉਹਦੇ ਨਾਲ ਕਣਕ ਬੀਜਦਾ ਪਿਆ ਵਾ। ਦੇਖੋ ਸਾਡੇ ਇਹ ਚੀਜ਼ਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ ਕਿਤੇ ਵੀ ਸਾਨੂੰ ਇਹ ਦੇਖਣ ਲਈ ਨਹੀਂ ਮਿਲਦਾ ਕਿ ਬਲਦਾਂ ਨਾਲ ਖੇਤੀ ਅੱਜ ਵੀ ਹੁੰਦੀ ਹੋਵੇ। ਤਾਂ ਡਰਿੱਲ ਤੋਂ ਬਾਅਦ ਕਣਕ ਕੇਰਨ ਤੋਂ ਬਾਅਦ ਸੁਹਾਗਾ ਫੇਰਿਆ ਜਾਊਗਾ। ਬਲਦਾਂ ਦੀ ਵਾਹੀ ਜਿਹੜੀ ਆ ਉਹ ਕਿੰਨੀ ਔਖੀ ਹੁੰਦੀ ਆ। ਜਿੱਥੇ ਪਸ਼ੂ ਔਖੇ ਹੁੰਦੇ ਉੱਥੇ ਨਾਲ ਕਿਸਾਨ ਨੂੰ ਵੀ ਜਿਹੜਾ ਹੈਗਾ ਪੂਰੀ ਮੁਸ਼ੱਕਤ ਕਰਨੀ ਪੈਂਦੀ ਆ। ਇਹ ਡਰਿੱਲ ਦੇ ਨਾਲ ਕਣਕ ਦੀ ਬਿਜਾਈ ਹੋ ਰਹੀ ਆ।
ਤੇ ਇਹ ਪਹਿਲਾਂ ਇਸੇ ਤਰੀਕੇ ਦੇ ਨਾਲ ਬਲਦਾਂ ਦੇ ਨਾਲ ਝੋਟਿਆਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ ਤੇ ਜਿਹੜੇ ਕਿਸਾਨ ਆ ਉਹ ਸਵੇਰੇ ਤੜਕੇ ਉੱਠ ਕੇ ਕੁੱਕੜ ਦੀ ਬਾਂਗ ਦੇ ਨਾਲ ਕਿਸਾਨ ਉੱਠਦਾ ਸੀਗਾ ਤੇ ਆਪਣੇ ਖੇਤਾਂ 'ਚ ਜਾ ਕੇ ਵਾਹੀ ਕਰਦਾ ਸੀਗਾ। ਸੋ ਇਹ ਵੇਖੋ ਤੁਸੀਂ ਅੱਜ ਵੀ ਬੜੇ ਸਮਿਆਂ ਬਾਅਦ ਅੱਜ ਡਰਿੱਲ ਵੇਖਣ ਨੂੰ ਮਿਲੀ ਹੈ ਕਿ ਡਰਿੱਲ ਦੇ ਨਾਲ ਉਹ ਵੀ ਪਸ਼ੂਆਂ ਦੇ ਨਾਲ ਜਿਹੜੀ ਹੈਗੀ ਆ ਖੇਤੀ ਉਹ ਕਿਸਾਨ ਕਰ ਰਹੇ ਆ। ਕਿਸਾਨ ਆਪਣੇ ਪਸ਼ੂਆਂ ਦੇ ਨਾਲ ਜਿਹੜੀਆਂ ਗੱਲਾਂ ਕਰ ਰਿਹਾ, ਜਿਹੜਾ ਉਹਨਾਂ ਨੂੰ ਇਸ਼ਾਰੇ ਕਰ ਰਿਹਾ, ਇਹ ਰਮਜ਼ਾਂ ਜਿਹੜੀਆਂ ਕਿਸਾਨ ਦੀਆਂ ਸਿਰਫ ਉਹਦੇ ਪਸ਼ੂ ਸਮਝ ਸਕਦੇ ਆ। ਜਿਵੇਂ ਤੱਤਾ ਤੱਤਾ, ਪੈਰ ਪੈਰ, ਹੇਠਾਂ ਹੇਠਾਂ ਕਹੀ ਜਾਂਦਾ, ਕਦੀ ਕਹਿੰਦਾ ਉੱਪਰ ਚੱਲ, ਵੱਟ ਵਾਲੇ ਪਾਸੇ ਨਹੀਂ ਜਾਣਾ, ਵੱਟ ਤੋਂ ਥੱਲੇ ਕਿਵੇਂ ਰਹਿਣਾ ਹੈ, ਸਿੱਧਾ ਤੁਰਨਾ ਹੈ, ਠੀਕ ਹੈ ਜੀ। ਉੱਪਰਲੇ ਦੇ ਇਸ਼ਾਰੇ ਵੱਖਰੇ ਆ, ਹੇਠਲੇ ਬਲਦ ਯਾਨੀ ਖੱਬੇ ਪਾਸੇ ਵਾਲੇ ਦੇ ਵੱਖਰੇ ਆ, ਸੱਜੇ ਪਾਸੇ ਵਾਲੇ ਦੇ ਇਸ਼ਾਰੇ ਵੱਖਰੇ ਆ। ਜਦੋਂ ਉਹਨੂੰ ਇਸ਼ਾਰਾ ਕਰਦਾ ਤਾਂ ਉਹ ਬਲਦ ਆਪਦੇ ਵਾਲੇ ਪਾਸੇ ਖਿੱਚਦਾ, ਜਦੋਂ ਹੇਠਲੇ ਨੂੰ ਇਸ਼ਾਰਾ ਕਰਦਾ ਤਾਂ ਹੇਠਲਾ ਬਲਦ ਆਪਦੇ ਵਾਲੇ ਪਾਸੇ ਖਿੱਚਦਾ ਤੇ ਪਰਲਾ ਘੁੰਮ ਕੇ ਗੇੜਾ ਲੈ ਆਉਂਦਾ। ਪਰਲੇ ਬਲਦ ਨੂੰ ਉੱਪਰ ਵਾਲਾ, ਉੱਤੇ ਵਾਲਾ ਬਲਦ ਕਹਿੰਦੇ। ਜਿਹੜਾ ਤਗੜਾ ਬਲਦ ਹੁੰਦਾ ਜਾਂ ਸਿਆਣਾ ਬਲਦ ਹੁੰਦਾ ਉਹਨੂੰ ਉੱਤੇ ਵਾਲੇ ਪਾਸੇ ਲਾਉਂਦੇ ਆ, ਕਿਉਂਕਿ ਗੇੜਾ ਖੱਬੇ ਪਾਸੇ ਨੂੰ ਮੁੜਨਾ ਹੁੰਦਾ। ਇਸ ਕਰਕੇ ਸੱਜੇ ਪਾਸੇ ਜਿਹੜਾ ਬਲਦ ਲੱਗਦਾ ਉਹ ਤਗੜਾ ਬਲਦ ਜਿਹੜਾ ਹੁੰਦਾ ਜ਼ੋਰ 'ਚ ਉਹਨੂੰ ਲਾਉਂਦੇ ਆ। ਉਹਦਾ ਜ਼ੋਰ ਜ਼ਿਆਦਾ ਲੱਗਦਾ, ਜਦੋਂ ਉੱਤੋਂ ਦੀ ਘੁੰਮ ਕੇ ਆਉਂਦਾ ਉਹਨੂੰ ਘੇਰਾ ਵੀ ਜ਼ਿਆਦਾ ਪੈਂਦਾ, ਕਿਉਂਕਿ ਹੇਠਲੇ ਨੇ ਨਾਲ ਹੀ ਮੁੜ ਪੈਣਾ, ਉੱਪਰਲੇ ਨੇ ਉੱਪਰ ਦੀ ਘੁੰਮ ਕੇ ਉਹਨੂੰ ਘੇਰਾ ਵੀ ਜ਼ਿਆਦਾ ਪੈਣਾ। ਸੋ ਇਹ ਕਈ ਤਰ੍ਹਾਂ ਦੀਆਂ ਜਿਹੜੀਆਂ ਹੈਗੇ ਸੀ ਕੰਮਕਾਰ, ਜਾਂ ਕਈ ਤਰ੍ਹਾਂ ਦੇ ਇਹਨਾਂ ਨੂੰ ਪਸ਼ੂਆਂ ਨੂੰ ਬੁਲਾਉਣ ਦੇ, ਪਸ਼ੂਆਂ ਨੂੰ ਸਮਝਾਉਣ ਦੇ ਕਈ ਸ਼ਬਦ ਸੀ ਉਹਨਾਂ ਸਮੇਂ, ਜੋ ਸਾਰੇ ਹੁਣ ਗਵਾ ਚੁੱਕੇ ਆ। ਇਹ ਵੀਡੀਓ ਜਿਹੜੀ ਆ ਇਹ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਅਤੇ ਉਹਦੇ ਨਾਲ ਨਾਲ ਬਜ਼ੁਰਗਾਂ ਨੂੰ ਵੀ ਦਿਖਾਇਓ। ਆਪਦਾ ਪੁਰਾਣਾ ਪੰਜਾਬ ਦੇਖ ਕੇ ਉਹ ਖੁਸ਼ ਹੋਣਗੇ ਤੇ ਅੱਗੇ ਵੀ ਨਾਲ ਤੁਸੀਂ ਦੇਖੀ ਜਾਓ। ਅਖੀਰ ਤੇ ਆਪਾਂ ਇਸ ਵੀਰ ਨਾਲ ਗੱਲ ਵੀ ਕਰਾਂਗੇ ਕਿ ਇਹ ਦਿਹਾੜੀ 'ਚ ਕਿੰਨੀ ਪੈਲੀ ਵਾਹ ਲੈਂਦਾ, ਤਾਂ ਕੀ ਇਹ ਕਿਰਾਇਆ ਵੀ ਕਰਦਾ, ਜੇ ਕਿਰਾਇਆ ਕਰਦਾ ਤੇ ਉਹ ਕਿੰਨਾ ਆ, ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਬਸ ਤੁਸੀਂ ਮੇਰੇ ਨਾਲ ਜੁੜੇ ਰਹੋ ਅਖੀਰ ਤੱਕ। ਆ ਜਾਓ। ਜਿਵੇਂ ਹੁਣ ਦੇ ਤਕਨੀਕੀ ਯੁੱਗ ਦੇ ਵਿੱਚ ਡਰਿੱਲ ਨੂੰ ਉੱਚਾ ਨੀਵਾਂ ਕੀਤਾ ਜਾਂਦਾ ਹੈ, ਉਵੇਂ ਇਹ ਜਿਹੜੀਆਂ ਡਰਿੱਲਾਂ ਹੈ ਇਹਨਾਂ ਨੂੰ ਵੀ ਉੱਚਾ ਨੀਵਾਂ ਕਰਨ ਦੀ ਤਕਨੀਕ ਸੀ। ਕਿੰਨਾ ਕੁ ਫਾਲਾ ਤੁਸੀਂ ਥੱਲੇ, ਕਿੰਨੀ ਡੂੰਘੀ ਕਣਕ ਕੇਰਨੀ ਆ, ਕਿੰਨੀ ਉੱਚੀ ਰੱਖਣੀ ਆ, ਜ਼ਮੀਨ ਜ਼ਿਆਦਾ ਗਿੱਲੀ ਹੈ ਤਾਂ ਉੱਚੀ ਰੱਖਣੀ ਆ, ਜੇ ਵੱਤਰ ਘੱਟ ਆ ਤਾਂ ਡੂੰਘਾ ਫਾਲਾ ਜਾਣਾ ਚਾਹੀਦਾ। ਇਹਦੀ ਸੈਟਿੰਗ ਜਿਹੜੀ ਆ ਉਹ ਵੀ ਦਿੱਤੀ ਹੋਈ ਸੀ। ਲਓ ਜੀ, ਕਿਸਾਨ ਨੇ ਡਰਿੱਲ ਲਈ ਜੇ ਖੋਲ ਤੇ ਡਰਿੱਲ ਬੰਦ ਕਰਕੇ ਹੁਣ ਇਹਨੇ ਰੇੜੇ ਤੇ ਲੱਦ ਲੈਣੀ ਆ। ਤੇ ਉਧਰੋਂ ਜਿਹੜਾ ਹੈਗਾ ਮਸਜਿਦ ਦੇ ਵਿੱਚੋਂ ਨਮਾਜ਼ ਪੜ੍ਹਨ ਦੀ ਆਵਾਜ਼ ਵੀ ਤੁਹਾਨੂੰ ਮੱਠੀ ਮੱਠੀ ਸੁਣਾਈ ਦਿੰਦੀ ਹੋਵੇਗੀ। ਕਿੰਨਾ ਸੋਹਣਾ ਦ੍ਰਿਸ਼ ਆ ਪੰਜਾਬ ਦਾ। ਕਿਤੇ ਗੁਰਦੁਆਰਿਆਂ 'ਚੋਂ ਸਾਡੇ ਪਾਠੀ ਸਾਹਿਬਾਨ ਬੋਲਦੇ ਨੇ, ਕਿਤੇ ਮੰਦਰਾਂ ਦੀ ਆਵਾਜ਼ ਆਉਂਦੀ ਆ, ਕਿਤੇ ਮਸਜਿਦਾਂ ਦੇ ਵਿੱਚੋਂ ਮੌਲਵੀ ਸਾਹਿਬ ਜਿਹੜਾ ਉਹ ਬੋਲ ਰਹੇ ਹੁੰਦੇ ਨੇ। ਤਾਂ ਇਹਨੇ ਹੁਣ ਰੇੜੇ ਤੇ ਲੱਦ ਲੈਣਾ ਤੇ ਫਿਰ ਪਾ ਲੈਣਾ ਸੁਹਾਗਾ। ਡਰਿੱਲ ਦੇ ਅਗਲੇ ਬੰਨੇ ਜਿਹੜੀ ਆ ਲੱਕੜ ਇਹਨੇ ਫੜੀ ਹੋਈ ਆ, ਇਹਨੂੰ ਬੇਲ ਕਹਿੰਦੇ ਆ। ਤੇ ਇਵੇਂ ਹਲਦਾ ਫਾਲਾ ਹੁੰਦਾ ਪਿੱਛੇ, ਤੇ ਉਹਦੀ ਬੇਲ ਜਿਹੜੀ ਆ ਉਹ ਅੱਗੇ ਪੰਜਾਲੀ ਦੇ ਵਿੱਚ ਫਸਾ ਕੇ ਤੇ ਉਹਨੂੰ ਬੰਨ੍ਹ ਦਿੱਤਾ ਜਾਂਦਾ ਰੱਸਿਆਂ ਦੇ ਨਾਲ। ਲਓ ਜੀ, ਇਹ ਸੁਹਾਗਾ ਹੈ, ਛੋਟਾ ਸੁਹਾਗਾ ਜਿਹੜਾ ਹੈਗਾ ਉਹ ਬਲਦਾਂ ਦੇ ਪਿੱਛੇ ਪਾ ਕੇ ਕਿਸਾਨ ਜਿਹੜੇ ਆ ਉਹ ਸੁਹਾਗਾ ਫੇਰਦੇ ਹੁੰਦੇ ਸੀ। ਇਹ ਪੰਜਾਲੀ ਬਲਦਾਂ ਨੂੰ ਪਾਈ ਹੋਈ ਆ, ਮੈਂ ਅਗਲੇ ਸਿਰੇ ਤੋਂ ਵੀ ਦਿਖਾਵਾਂਗਾ। ਤੇ ਇਹ ਹੁਣ ਰੱਸੇ ਪਾ ਕੇ ਦੋ ਕੰਨੀਆਂ ਤੇ ਸੁਹਾਗੇ ਤੇ, ਆਹ ਦੇਖੋ ਇੰਝ ਰੱਸੇ ਪਾ ਕੇ ਇਹਨੂੰ ਬੰਨ੍ਹ ਦਿੱਤਾ ਜਾਂਦਾ ਸੀਗਾ। ਇਹ ਵਲ ਜਾਨੀ ਬਰਾਬਰ ਕਰਨ ਵਾਸਤੇ ਵਲ ਦਿੰਦੇ ਸੀ ਵੀ ਦੋਵੇਂ ਰੱਸੇ ਜਿਹੜੇ ਉਹ ਪ੍ਰੋਪਰ ਬਰਾਬਰ ਹੋ ਜਾਣ, ਤਾਂ ਕਿ ਵੱਧ ਘਾਟ ਜਿਹੜੀ ਹੈ ਨਾ ਉਹ ਨਾ ਹੋਵੇ। ਤਾਂ ਇਹ ਰੱਸੇ ਬਰਾਬਰ ਕਰਕੇ ਤੇ ਇਹ ਹੁਣ ਫੇਰ ਦੇਗਾ ਸੁਹਾਗਾ ਜਿਹੜੇ ਥਾਂ ਦੇ ਵਿੱਚ ਇਹਨੇ ਕਣਕ ਕੇਰੀ ਸੀ। ਤੇ ਆ ਜਾਓ ਤੁਸੀਂ ਅੱਗੇ ਦੇਖੋ। ਅੱਗੇ ਇਸ ਕਿਸਾਨ ਨਾਲ ਗੱਲ ਵੀ ਕਰਾਵਾਂਗੇ ਤੇ ਪੁੱਛਾਂਗੇ ਇਹਨੂੰ ਕਿ ਇੱਕ ਦਿਨ ਵਿੱਚ ਇਹਦੇ ਬਲਦ ਕਿੰਨੀ ਥਾਂ ਵਾਹ ਦਿੰਦੇ ਨੇ ਤੇ ਬਲਦਾਂ ਨੂੰ ਖਵਾਉਂਦਾ ਕੀ ਆ। ਉਹ ਸਾਰੀਆਂ ਗੱਲਾਂ ਅਖੀਰ ਤੇ ਹੋਣਗੀਆਂ। ਨਾਲ ਨਾਲ ਜੁੜੇ ਰਿਹਾ ਕਰੋ ਤੇ ਸ਼ੇਅਰ ਕਰਦੇ ਰਿਹਾ ਕਰੋ ਮਿੱਤਰੋ। ਕਿੰਨੀਆਂ ਸੋਹਣੀਆਂ ਚੀਜ਼ਾਂ ਉਸ ਪੁਰਾਤਨ ਪੰਜਾਬ ਦੀਆਂ, ਉਹਨਾਂ ਬਜ਼ੁਰਗਾਂ ਦੀਆਂ ਗੱਲਾਂ ਤੁਹਾਡੇ ਨਾਲ ਮੈਂ ਕਰਵਾਉਣਾ ਵਾ। ਹਖਾਰ ਹੋ ਗਈ ਕਰਮਾਂ ਵਾਲਿਆ। ਕਿਸਾਨ ਹੁਣ ਜਿਹੜੀ ਕਣਕ ਬੀਜੀ ਸੀ ਉਹਦੇ ਉੱਤੇ ਸੁਹਾਗਾ ਮਾਰ ਰਿਹਾ ਤੇ ਉਹਦੇ ਨਾਲ ਜਿਹੜੀ ਆ ਬਲਦਾਂ ਦੀ ਤੈਨੂੰ ਅੱਲਾ ਦਾ ਬੋਲੀ ਆ ਜਿਹਦੇ ਨਾਲ ਇਹਨਾਂ ਨੂੰ ਅੱਗੇ ਪਿੱਛੇ ਕਰਦੇ ਆ, ਉਹ ਨਾਲ ਨਾਲ ਉਹ ਬੋਲੀ ਵੀ ਬੋਲਦੇ ਆ। ਤੈਨੂੰ ਅੱਲਾ ਦਾ ਆਸਰਾ ਤਹਾਂ। ਦੇਖੋ ਕਿਵੇਂ ਕਿਸਾਨ ਦੀ ਬੋਲੀ ਜਿਹੜੀ ਆ ਉਹ ਪਸ਼ੂ ਸਮਝ ਜਾਂਦੇ ਆ। ਜਿਵੇਂ ਕਹਿੰਦੇ ਨਾ, ਅੱਜ ਰੋ ਰਿਹਾ ਪੰਜਾਬ ਧਾਹਾਂ ਮਾਰ ਬੇਲੀਆ, ਮੁੱਕ ਗਈ ਤਰਿੰਜਣਾ ਚੋਂ ਚਰਖੇ ਦੀ ਘੂਕ, ਉਵੇਂ ਮੁੱਕੀ ਜਾਂਦਾ ਦਿਲਾਂ ਚੋਂ ਪਿਆਰ ਵੇਲੀਆ। ਸਾਈਡ ਤੇ ਹੋ ਜਾ, ਸਾਈਡ ਤੇ। ਪਸ਼ੂਆਂ ਦੇ ਨਾਲ ਜਿਹੜੀ ਵਾਹੀ ਆ ਕਿੰਨੀ ਔਖੀ ਹੁੰਦੀ ਸੀ। ਕਿਸ ਤਰੀਕੇ ਦੇ ਨਾਲ ਕਿਸਾਨ ਸਵੇਰੇ ਉੱਠ ਕੇ ਜਾ ਕੇ ਬਲਦਾਂ ਨਾਲ ਆਪਣੇ ਰੱਖ ਤੈਨੂੰ ਖੈਰ ਹੋ ਗਈ ਸੋਹਣੇ ਲਾਲ ਨੂੰ ਸੀ। ਉਸ ਤੋਂ ਬਾਅਦ ਪਾਣੀ ਦੇ ਕੋਈ ਪ੍ਰਬੰਧ ਨਹੀਂ ਸੀ ਹੁੰਦੇ, ਜਾਂ ਬਰਸਾਤਾਂ ਤੇ ਆਸਰਾ ਹੁੰਦਾ ਸੀ ਤੇ ਜਾਂ ਖੂਹਾਂ ਦਾ ਆਸਰਾ ਕਿਸਾਨੀ ਨੂੰ ਹੁੰਦਾ ਸੀਗਾ।
ਅੱਜ ਕੱਲ ਮੋਟਰਾਂ ਵੀ ਆ ਗਈਆਂ ਤੇ ਟਰੈਕਟਰ ਵੀ ਆ ਗਏ, ਕਿਸਾਨੀ ਸੌਖੀ ਹੋ ਗਈ ਆ। ਇਹ ਪੁਰਾਣੀ ਕਿਸਾਨੀ ਦਾ ਇੱਕ ਰੂਪ ਜਿਹੜਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੁਰਾਣੇ ਕਿਸਾਨ ਜਿਹੜੇ ਆ ਉਹ ਕਿੰਨੀ ਮਿਹਨਤ ਕਰਦੇ ਹੁੰਦੇ ਸੀਗੇ ਤੇ ਕਿੰਨੀ ਮਿਹਨਤ ਕਰਨ ਤੋਂ ਬਾਅਦ ਜਿਹੜੀ ਰੋਟੀ ਉਹਨਾਂ ਦੇ ਬੱਚਿਆਂ ਨੂੰ ਨਸੀਬ ਹੁੰਦੀ ਸੀ। ਆ ਰੱਖ ਲਾ ਤੈਨੂੰ ਅੱਲਾ ਦਾ ਆਸਰਾ ਤਹਾਂ ਤੱਤਾ ਬੰਨੇ। ਸੋ ਇਹ ਆ ਉਹ ਪੁਰਾਣੀ ਖੇਤੀ ਕਰਨ ਦੇ ਤਰੀਕੇ ਜਿਹੜੇ ਤੁਹਾਨੂੰ ਅਸੀਂ ਦਿਖਾਏ ਆ। ਮੈਨੂੰ ਲੱਗਦਾ ਕਿ ਸਾਡਾ ਤੁਹਾਨੂੰ ਬਹੁਤ ਚੰਗਾ ਲੱਗਾ ਹੋਊਗਾ ਤੇ ਤੁਸੀਂ ਇਸ ਨੂੰ ਪੂਰਾ ਇੰਜੋਏ ਕੀਤਾ ਹੋਊਗਾ ਤੇ ਬੱਚਿਆਂ ਨੂੰ ਇਹ ਪਤਾ ਲੱਗਾ ਹੋਊਗਾ ਕਿ ਕਿਸਾਨ ਜਿਹੜੇ ਆ ਉਹ ਕਿਸ ਤਰੀਕੇ ਦੇ ਨਾਲ ਪੁਰਾਣੇ ਸਮਿਆਂ ਦੇ ਵਿੱਚ ਖੇਤੀ ਕਰਦੇ ਸੀ, ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ, ਤੇ ਕਿਵੇਂ ਉਹ ਕਣਕਾਂ ਬੀਜਦੇ ਸੀਗੇ। ਆ ਤੈਨੂੰ ਕਰਮਾਂ ਵਾਲਿਆ ਖੈਰ ਹੋ ਗਈ ਉਰੇ। ਕੱਲੀ ਕਣਕ ਹੀ ਨਹੀਂ, ਜਦੋਂ ਕਿਤੇ ਝੋਨੇ ਦੀ ਫਸਲ ਜਦੋਂ ਬੀਜੀ ਜਾਂਦੀ ਸੀ ਉਦੋਂ ਜਿਹੜਾ ਰਫੱਡ ਮਾਰੀਦਾ ਸੀ, ਕੱਦੂ ਕਰੀਦਾ ਸੀ, ਉਹ ਵੀ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਹੀ ਕਿਸਾਨ ਸੁਹਾਗਾ ਉਹਦੇ ਚ ਮਾਰਦੇ ਸੀ, ਹਲ ਮਾਰਦੇ ਸੀ। ਤੇ ਅੱਜ ਕਣਕ ਦੀ ਬਿਜਾਈ ਆ, ਸੋ ਤੁਸੀਂ ਦੇਖਿਆ ਕਰਮਾਂ ਵਾਲਿਆ ਤਹਾਂ ਉਹਨੇ ਆਪਣਾ ਸੁਹਾਗਾ ਜਿਹੜਾ ਉਹ ਫਾਈਨਲ ਕਰ ਲਿਆ। ਆ ਜਾ ਉਰੇ। ਕਿੰਨੇ ਸਬਰ ਦੇ ਨਾਲ ਦੇਖੋ ਤੁਸੀਂ ਪਸ਼ੂ ਜਿਹੜੇ ਆ ਉਹਨਾਂ ਨੂੰ ਪਤਾ ਹੈ ਕਿ ਸਾਰਾ ਕੰਮ ਮੁਕਾ ਕੇ ਹੀ ਸਾਨੂੰ ਜਿਹੜਾ ਹੈਗਾ ਵੇਲ ਮਿਲਣੀ ਆ, ਛੁੱਟੀ ਮਿਲਣੀ ਆ। ਤਾਂ ਇਹ ਕਿਸਾਨ ਜਿਹੜੇ ਆ ਇੱਕ ਵੱਖਰੀ ਕਿਸਮ ਦੀ ਖੁਰਾਕ ਵੀ ਇਹਨਾਂ ਨੂੰ ਦਿੰਦੇ ਆ। ਜਿਵੇਂ ਜਿਵੇਂ ਮੌਸਮ ਬਦਲਦਾ ਉਵੇਂ ਉਵੇਂ ਇਹਨਾਂ ਬਲਦਾਂ ਨੂੰ ਤੇਲ ਜਾਂ ਹੋਰ ਵੱਖਰੀਆਂ ਕੌੜੀਆਂ ਕਸੈਲੀਆਂ ਚੀਜ਼ਾਂ ਵੀ ਦਿੰਦੇ ਆ ਤਾਂ ਕਿ ਇਹਨਾਂ 'ਚ ਤਾਕਤ ਬਣੀ ਰਵੇ। ਹੁਣ ਕਰਦੇ ਕਿਸਾਨ ਨਾਲ ਗੱਲ ਤੇ ਆ ਜਾਓ, ਸੁਣੋ ਤੁਸੀਂ ਕਿਸਾਨ ਕੀ ਕਹਿੰਦਾ ਹੈ, ਕਿੰਨੀ ਇਹਨਾਂ ਤੋਂ ਆਮਦਨ ਤੇ ਕਿੰਨੀ ਪੈਲੀ ਵਾਹੁੰਦਾ। ਆ ਜਾਓ ਸੁਣੋ। 45। ਅੱਛਾ, ਤੇ ਇਹਦੇ ਸਾਈਡਾਂ ਤੇ ਕਿੱਲੀਆਂ ਹੀ ਠੋਕੀਆਂ ਉਹਨਾਂ ਨੂੰ ਅਰਲੀਆਂ ਅਰਲੀ ਕਹਿੰਦੇ ਜੀ। ਹਾਂਜੀ। ਅੱਛਾ ਚਲੋ ਲਾ ਬਸ ਖੋਲ ਲਓ ਤੁਸੀਂ। ਅੱਲਾ ਵਾਰਸ। ਤੇ ਸਾਰੇ ਦਿਨ ਚ ਕਿਸਾਨ ਜੇ ਹਲ ਵਾਵੇ ਤੇ ਕਿੰਨੀ ਪੈਲੀ ਵਾਹ ਲੈਂਦਾ? ਆ ਡਰਿਲ ਦਾ ਕਿ ਜਾਂ ਨਹੀਂ ਇਕੱਲਾ ਹਲ ਕਿੱਲਾ ਬਾਹ ਲੈਂਦਾ ਬੰਦਾ। 1 ਕਿੱਲਾ ਵਗ ਜਾਂਦਾ? ਹਾਂਜੀ, ਕਿੱਲਾ ਬਾਹ ਕੇ ਸੁਹਾਗ ਲੈਂਦਾ। ਤੇ ਪਸ਼ੂ ਥੱਕਦੇ ਨਹੀਂ ਜੀ? ਥੱਕਦੇ ਇਹਨਾਂ ਨੂੰ ਗੁਜਾ ਵੀ ਫਿਰ ਪੂਰੀ ਦੇਣੀ ਪੈਂਦੀ ਹੈ ਨਾ। ਅੱਛਾ ਜੀ। ਹਾਂਜੀ। ਤੇ ਖੁਰਾਕ ਦੂਜੇ ਪਸ਼ੂਆਂ ਨੂੰ ਵੱਖਰੀ ਦਿੰਦੇ ਹੋ? ਹਾਂਜੀ, ਇਹਨਾਂ ਨੂੰ ਇਹ ਆਪਣਾ ਘੇ ਦੇਈਦਾ, ਵਿੱਚ ਹਾਲੋਂ ਪਾ ਕੇ ਤੇ ਕਾੜ ਕੇ ਗੁੜ ਪਾ ਕੇ ਦੇਈਦਾ। ਅੱਛਾ। ਹਾਂਜੀ। ਇਹ ਦੂਜੇ ਪਸ਼ੂਆਂ ਨੂੰ ਵੱਖਰਾ ਦਿੰਦੇ ਹੋ ਰਸਮ? ਹਾਂ, ਜੋ ਉਹਨਾਂ ਨੂੰ ਦੂਸਰਾ ਉਹਦੀ ਮੰਮਣੀ ਹੁੰਦੀ ਆ ਜਾਂ ਆਪਣਾ ਖਾਲ ਬੰਡਾ ਜੇ ਉਹ। ਤੇ ਤੁਸੀਂ ਇਹਨਾਂ ਨਾਲ ਕਿੰਨੀ ਥਾਂ ਵਾਹੁੰਦੇ ਹੋ ਹਰ ਸਾਲ? ਹਰ ਸਾਲ ਤਾਂ ਮਾਸ਼ਾਅੱਲਾ ਇਹਨਾਂ ਦਾ ਅਸੀਂ ਤਾਂ ਕਿੱਲਿਆਂ ਦੇ ਕਿੱਲੇ ਘੇਰ ਲਈ ਦੇ ਕਣਕ ਦੇ। ਅੱਛਾ ਜੀ। ਅੱਜ ਵੀ 6-7 ਕਨਾਲਾਂ ਥਾਂ ਘੇਰਿਆ, ਉਹਦਾ ਕਿੱਲਾ ਵੀ ਘੇਰ ਲਈਦਾ, 2 ਕਿੱਲੇ ਵੀ ਕੱਢ ਲਈਦੇ ਇੱਕ ਜਗ੍ਹਾ ਹੋਵੇ ਤਾਂ। ਅੱਛਾ, ਕਿਰਾਏ ਤੇ ਕਰਦੇ ਹੋ ਕਿ ਆਪਦੀ ਵਾਹੁੰਦੇ ਹੋ? ਆਪਣੀ ਵੀ ਵਾਹੁੰਦੇ ਆ ਤੇ ਕਿਰਾਏ ਤੇ ਵੀ ਕਰਦੇ ਆ। ਕਿਰਾਇਆ ਕੀ ਰੇਟ ਲੈਂਦੇ ਹੋ ਕਿੱਲਾ ਜੇ ਵਾਹੁੰਦੇ ਹੋ ਤਾਂ ਬੀਜਦੇ ਹੋ ਤਾਂ? ਕਿੱਲੇ ਦੀ 1000 ਰੁਪਇਆ, ਆਪਣਾ ਵਿਗੇ ਦੀ 1000 ਰੁਪਇਆ ਚੱਲਦੀ ਹੈ। ਟਰੈਕਟਰ ਵਾਲੀ ਵਾਹੀ ਆ। ਵਾਹੀ? ਹਾਂਜੀ। ਤੇ ਬਿਜਾਈ? ਬਿਜਾਈ ਜਿਹੜੀ ਇਹਦੀ ਹੈਗੀ ਆ ਆਪਣਾ 3000 ਰੁਪਇਆ। 3000 ਕਿੱਲੇ ਦਾ। ਅੱਛਾ ਬਮਾਏ ਸੁਹਾਗਾ ਵਿੱਚ ਹੀ। ਅੱਛਾ, ਨਾਲ ਕਿਰਾਇਆ ਵੀ ਕਰ ਲੈਂਦੇ ਹੋ? ਨਾਲ ਕਿਰਾਏ ਦਾ। ਆ ਵੀ ਕਿਰਾਏ ਦਾ ਕੀਤਾ। ਅੱਛਾ, ਇਹ ਵੀ ਕਿਰਾਏ ਦਾ ਸੀ? ਇਹ ਵੀ ਕਿਰਾਏ ਦਾ। ਚਲੋ ਠੀਕ ਹੈ ਜੀ, ਥੈਂਕ ਯੂ। ਆਪਣੀ ਜਾਤੀ ਜ਼ਮੀਨ ਕੋਈ ਨਹੀਂ ਹੈਗੀ। ਅੱਛਾ। ਮਿਹਨਤ ਆਪਣੀ ਕਰਦੇ ਪਏ। ਮਿਹਨਤ ਕਰਦੇ ਹੋ ਤੁਸੀਂ? ਮਿਹਨਤ ਕਰਦੇ। ਚਲੋ ਵਧੀਆ। ਟਰੈਕਟਰ ਆ ਗਏ ਤੇ ਟਰੈਕਟਰਾਂ ਨਾਲ ਤੁਹਾਨੂੰ ਫਰਕ ਨਹੀਂ ਪਿਆ? ਫਿਰ ਟਰੈਕਟਰ ਆਪਦਾ ਕੰਮ ਕਰਨ ਲੱਗ ਗਏ ਤੇ ਇਹਨਾਂ ਨੂੰ ਕੰਮ ਘਟ ਨਹੀਂ ਗਿਆ ਇਹਨਾਂ ਦਾ? ਇਹਨਾਂ ਦਾ ਕੰਮ ਬਹੁਤ ਆ ਜੇ ਕਰਨਾ ਹੋਵੇ ਤਾਂ। ਇਹ ਮੁੱਕਦਾ ਹੀ ਨਹੀਂ। ਲੋਕੀ ਇੱਥੇ ਜਰਾ ਪੈਸੇ ਤੋਂ ਥੋੜੇ ਜਿਹੇ ਨਾ ਫਿਰ ਜਿਹੜੇ ਉਨੇ ਲਵਾਉਂਦੇ ਜਿੰਨੇ ਮਾਏ ਜਿਹੜੇ ਡਰੇਲਦੇ ਹੁੰਦੇ ਆ। ਅੱਛਾ ਜੀ। ਇਸ ਕਰਕੇ ਥੋੜਾ ਜਿਹਾ ਕੰਮ ਘਟਾਇਆ ਹੈ। ਜਿਹੜਾ ਪੈਸੇ ਦੇਵੇ ਨਗਦ ਉਹਦਾ ਕਰ ਦਈਦਾ। ਉਹ ਕੁਛ ਨਹੀਂ ਚੱਲਦਾ ਬੰਦਾ। ਕਦੀ ਕਿਸਾਨ ਨੂੰ ਤੁਸੀਂ ਆਪਦੇ ਜਾਨਵਰਾਂ ਦੇ ਨਾਲ ਗੱਲਾਂ ਕਰਦੇ ਸੁਣਿਆ? ਜੇ ਨਹੀਂ ਸੁਣਿਆ ਤਾਂ ਅੱਜ ਸੁਣ ਲਓ। ਦੇਖੋ ਕਿਸਾਨ ਕਿਵੇਂ ਆਪਣੇ ਬਲਦਾਂ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦਾ। ਤੱਤਾ ਪੈਰ ਉੱਪਰ ਹੇਠਾਂ ਇਹ ਕਿਵੇਂ ਗੱਲਾਂ ਕਰਦਾ ਤੇ ਕਿਵੇਂ ਸਮਝਦੇ ਨੇ। ਦੇਖੋ ਸਾਰੀ ਸਟੋਰੀ। ਲੈਲਪੁਰ ਦਾ ਨਾਂ ਜੱਗੇ ਜੱਟ ਨਾਲ ਜੁੜਿਆ। ਜੱਗੇ ਮਾਰਿਆ ਲੈਲਪੁਰ ਡਾਕਾ। ਅੱਜ ਤੁਹਾਨੂੰ ਫਿਰ ਲੈਲਪੁਰ ਲੈ ਕੇ ਆਏ ਆ। ਲਹਿੰਦੇ ਪੰਜਾਬ ਦੇ ਲੈਲਪੁਰ ਦਾ ਇਹ ਪਿੰਡ ਆ ਚੀਚਾ 254। ਚੀਚਾ ਪਿੰਡ ਫੈਸਲਾਬਾਦੋਂ ਤੁਰੀਏ ਤਾਂ ਉਕਾੜੇ ਤੇ ਸਮੁੰਦਰੀ ਨੂੰ ਜਿਹੜੀ ਸੜਕ ਜਾਂਦੀ ਆ ਉਹਦੇ ਬਿਲਕੁਲ ਉੱਪਰ ਆ।
ਤਾਂ ਇਸ ਪਿੰਡ ਦੇ ਵਿੱਚ ਆਪਾਂ ਇਸ ਕਿਸਾਨ ਦੇ ਨਾਲ ਕਰਾਂਗੇ ਗੱਲਾਂ ਬਾਤਾਂ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਕਿਵੇਂ ਹੁੰਦੀ ਸੀ ਪੁਰਾਣੀ ਖੇਤੀ। ਨਾਲੇ ਕਣਕ ਬੀਜਾਂਗੇ ਤੇ ਫਿਰ ਮਾਰਾਂਗੇ ਸੁਹਾਗਾ। ਆਜੋ ਮੇਰੇ ਨਾਲ। ਸੁਣ ਕੁੱਕੜ ਦੀ ਬਾਂਗ ਨੂੰ ਜਾਗ ਪਏ ਕਿਸਾਨ, ਹੱਥੀਂ ਦੰਦਲ ਦਾਤੀਆਂ ਖੇਤਾਂ ਦੇ ਵੱਲ ਜਾਣ। ਚਿੜੀ ਚੂਕਦੀ ਟਹਿਣੀਏ ਨੈਣਾ ਵਿੱਚ ਖੁਮਾਰ, ਸਾਂ ਸਾਂ ਕਰਦੀ ਸਿਰਾਂ ਤੋਂ ਉੱਡ ਜਾਂਦੀ ਕੋਈ ਡਾਰ। ਅੱਜ ਦੇ ਤਕਨੀਕੀ ਯੁੱਗ ਦੇ ਵਿੱਚ ਕਿਸਾਨ ਟਰੈਕਟਰ ਲੈ ਕੇ ਸੈਂਕੜੇ ਏਕੜ ਪੈਲੀ ਵਾਹ ਕੇ ਸ਼ਾਮ ਨੂੰ ਘਰੇ ਆ ਜਾਂਦਾ ਹੈ, ਪਰ ਉਦੋਂ ਇੱਕ ਹੀ ਹਲ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਸਾਂ ਅੱਧਾ ਕਿੱਲਾ ਜ਼ਮੀਨ ਵਾਹੀ ਜਾਂਦੀ ਸੀ। ਆਜੋ ਦੇਖੋ ਤੁਸੀਂ ਕਿੰਨੇ ਪਿਆਰ ਦੇ ਨਾਲ ਕਿਸਾਨ ਬਲਦਾਂ ਨਾਲ ਗੱਲਾਂ ਕਰਦਾ ਹੈ। ਕਣਕ ਬੀਜਣ ਲਈ ਜ਼ਮੀਨ ਪਹਿਲਾਂ ਤਿਆਰ ਕੀਤੀ ਹੋਈ ਆ, ਤਾਂ ਡਰਿੱਲ ਦੇ ਨਾਲ 4 ਪੋਰੀਆਂ ਨੇ, 4 ਓਰਾਂ ਨੇ ਡਰਿੱਲ ਦੀਆਂ, ਉਹਦੇ ਨਾਲ ਕਣਕ ਬੀਜਦਾ ਪਿਆ ਵਾ। ਦੇਖੋ ਸਾਡੇ ਇਹ ਚੀਜ਼ਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ ਕਿਤੇ ਵੀ ਸਾਨੂੰ ਇਹ ਦੇਖਣ ਲਈ ਨਹੀਂ ਮਿਲਦਾ ਕਿ ਬਲਦਾਂ ਨਾਲ ਖੇਤੀ ਅੱਜ ਵੀ ਹੁੰਦੀ ਹੋਵੇ। ਤਾਂ ਡਰਿੱਲ ਤੋਂ ਬਾਅਦ ਕਣਕ ਕੇਰਨ ਤੋਂ ਬਾਅਦ ਸੁਹਾਗਾ ਫੇਰਿਆ ਜਾਊਗਾ। ਬਲਦਾਂ ਦੀ ਵਾਹੀ ਜਿਹੜੀ ਆ ਉਹ ਕਿੰਨੀ ਔਖੀ ਹੁੰਦੀ ਆ। ਜਿੱਥੇ ਪਸ਼ੂ ਔਖੇ ਹੁੰਦੇ ਉੱਥੇ ਨਾਲ ਕਿਸਾਨ ਨੂੰ ਵੀ ਜਿਹੜਾ ਹੈਗਾ ਪੂਰੀ ਮੁਸ਼ੱਕਤ ਕਰਨੀ ਪੈਂਦੀ ਆ। ਇਹ ਡਰਿੱਲ ਦੇ ਨਾਲ ਕਣਕ ਦੀ ਬਿਜਾਈ ਹੋ ਰਹੀ ਆ ਤੇ ਇਹ ਪਹਿਲਾਂ ਇਸੇ ਤਰੀਕੇ ਦੇ ਨਾਲ ਬਲਦਾਂ ਦੇ ਨਾਲ ਝੋਟਿਆਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ। ਤੇ ਜਿਹੜੇ ਕਿਸਾਨ ਆ ਉਹ ਸਵੇਰੇ ਤੜਕੇ ਉੱਠ ਕੇ ਕੁੱਕੜ ਦੀ ਬਾਂਗ ਦੇ ਨਾਲ ਕਿਸਾਨ ਉੱਠਦਾ ਸੀਗਾ ਤੇ ਆਪਣੇ ਖੇਤਾਂ 'ਚ ਜਾ ਕੇ ਵਾਹੀ ਕਰਦਾ ਸੀਗਾ। ਸੋ ਇਹ ਵੇਖੋ ਤੁਸੀਂ ਅੱਜ ਵੀ ਬੜੇ ਸਮਿਆਂ ਬਾਅਦ ਅੱਜ ਡਰਿੱਲ ਵੇਖਣ ਨੂੰ ਮਿਲੀ ਆ ਕਿ ਡਰਿੱਲ ਦੇ ਨਾਲ ਉਹ ਵੀ ਪਸ਼ੂਆਂ ਦੇ ਨਾਲ ਜਿਹੜੀ ਹੈਗੀ ਆ ਖੇਤੀ ਉਹ ਕਿਸਾਨ ਕਰ ਰਹੇ ਆ। ਕਿਸਾਨ ਆਪਣੇ ਪਸ਼ੂਆਂ ਦੇ ਨਾਲ ਜਿਹੜੀਆਂ ਗੱਲਾਂ ਕਰ ਰਿਹਾ, ਜਿਹੜਾ ਉਹਨਾਂ ਨੂੰ ਇਸ਼ਾਰੇ ਕਰ ਰਿਹਾ, ਇਹ ਰਮਜ਼ਾਂ ਜਿਹੜੀਆਂ ਕਿਸਾਨ ਦੀਆਂ ਸਿਰਫ ਉਹਦੇ ਪਸ਼ੂ ਸਮਝ ਸਕਦੇ ਆ। ਜਿਵੇਂ ਤੱਤਾ ਤੱਤਾ, ਪੈਰ ਪੈਰ, ਹੇਠਾਂ ਹੇਠਾਂ ਕਹੀ ਜਾਂਦਾ, ਕਦੀ ਕਹਿੰਦਾ ਉੱਪਰ ਚੱਲ, ਵੱਟ ਵਾਲੇ ਪਾਸੇ ਨਹੀਂ ਜਾਣਾ, ਵੱਟ ਤੋਂ ਥੱਲੇ ਕਿਵੇਂ ਰਹਿਣਾ, ਸਿੱਧਾ ਤੁਰਨਾ, ਠੀਕ ਹੈ ਜੀ। ਉੱਪਰਲੇ ਦੇ ਇਸ਼ਾਰੇ ਵੱਖਰੇ ਆ, ਹੇਠਲੇ ਬਲਦ ਯਾਨੀ ਖੱਬੇ ਪਾਸੇ ਵਾਲੇ ਦੇ ਵੱਖਰੇ ਆ, ਸੱਜੇ ਪਾਸੇ ਵਾਲੇ ਦੇ ਇਸ਼ਾਰੇ ਵੱਖਰੇ ਆ। ਜਦੋਂ ਉਹਨੂੰ ਇਸ਼ਾਰਾ ਕਰਦਾ ਤਾਂ ਉਹ ਬਲਦ ਆਪਦੇ ਵਾਲੇ ਪਾਸੇ ਖਿੱਚਦਾ, ਜਦੋਂ ਹੇਠਲੇ ਨੂੰ ਇਸ਼ਾਰਾ ਕਰਦਾ ਤਾਂ ਹੇਠਲਾ ਬਲਦ ਆਪਦੇ ਵਾਲੇ ਪਾਸੇ ਖਿੱਚਦਾ ਤੇ ਪਰਲਾ ਘੁੰਮ ਕੇ ਗੇੜਾ ਲੈ ਆਉਂਦਾ। ਪਰਲੇ ਬਲਦ ਨੂੰ ਉੱਪਰ ਵਾਲਾ, ਉੱਤੇ ਵਾਲਾ ਬਲਦ ਕਹਿੰਦੇ। ਜਿਹੜਾ ਤਗੜਾ ਬਲਦ ਹੁੰਦਾ ਜਾਂ ਸਿਆਣਾ ਬਲਦ ਹੁੰਦਾ ਉਹਨੂੰ ਉੱਤੇ ਵਾਲੇ ਪਾਸੇ ਲਾਉਂਦੇ ਆ, ਕਿਉਂਕਿ ਗੇੜਾ ਖੱਬੇ ਪਾਸੇ ਨੂੰ ਮੁੜਨਾ ਹੁੰਦਾ। ਇਸ ਕਰਕੇ ਸੱਜੇ ਪਾਸੇ ਜਿਹੜਾ ਬਲਦ ਲੱਗਦਾ ਉਹ ਤਗੜਾ ਬਲਦ ਜਿਹੜਾ ਹੁੰਦਾ ਜ਼ੋਰ 'ਚ ਉਹਨੂੰ ਲਾਉਂਦੇ ਆ। ਉਹਦਾ ਜ਼ੋਰ ਜ਼ਿਆਦਾ ਲੱਗਦਾ, ਜਦੋਂ ਉੱਤੋਂ ਦੀ ਘੁੰਮ ਕੇ ਆਉਂਦਾ ਉਹਨੂੰ ਘੇਰਾ ਵੀ ਜ਼ਿਆਦਾ ਪੈਂਦਾ, ਕਿਉਂਕਿ ਹੇਠਲੇ ਨੇ ਨਾਲ ਹੀ ਮੁੜ ਪੈਣਾ, ਉੱਪਰਲੇ ਨੇ ਉੱਪਰ ਦੀ ਘੁੰਮ ਕੇ ਉਹਨੂੰ ਘੇਰਾ ਵੀ ਜ਼ਿਆਦਾ ਪੈਣਾ। ਸੋ ਇਹ ਕਈ ਤਰ੍ਹਾਂ ਦੀਆਂ ਜਿਹੜੀਆਂ ਹੈਗੇ ਸੀ ਕੰਮਕਾਰ, ਜਾਂ ਕਈ ਤਰ੍ਹਾਂ ਦੇ ਇਹਨਾਂ ਨੂੰ ਪਸ਼ੂਆਂ ਨੂੰ ਬੁਲਾਉਣ ਦੇ, ਪਸ਼ੂਆਂ ਨੂੰ ਸਮਝਾਉਣ ਦੇ ਕਈ ਸ਼ਬਦ ਸੀ ਉਹਨਾਂ ਸਮੇਂ, ਜੋ ਸਾਰੇ ਹੁਣ ਗਵਾ ਚੁੱਕਿਆ। ਇਹ ਵੀਡੀਓ ਜਿਹੜੀ ਆ ਇਹ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਅਤੇ ਉਹਦੇ ਨਾਲ ਨਾਲ ਬਜ਼ੁਰਗਾਂ ਨੂੰ ਵੀ ਦਿਖਾਇਓ। ਆਪਦਾ ਪੁਰਾਣਾ ਪੰਜਾਬ ਦੇਖ ਕੇ ਉਹ ਖੁਸ਼ ਹੋਣਗੇ ਤੇ ਅੱਗੇ ਵੀ ਨਾਲ ਤੁਸੀਂ ਦੇਖੀ ਜਾਓ। ਅਖੀਰ ਤੇ ਆਪਾਂ ਇਸ ਵੀਰ ਨਾਲ ਗੱਲ ਵੀ ਕਰਾਂਗੇ ਕਿ ਇਹ ਦਿਹਾੜੀ 'ਚ ਕਿੰਨੀ ਪੈਲੀ ਵਾਹ ਲੈਂਦਾ, ਤਾਂ ਕੀ ਇਹ ਕਿਰਾਇਆ ਵੀ ਕਰਦਾ, ਜੇ ਕਿਰਾਇਆ ਕਰਦਾ ਤੇ ਉਹ ਕਿੰਨਾ ਆ, ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਬਸ ਤੁਸੀਂ ਮੇਰੇ ਨਾਲ ਜੁੜੇ ਰਹੋ ਅਖੀਰ ਤੱਕ। ਆਜੋ। ਜਿਵੇਂ ਹੁਣ ਦੇ ਤਕਨੀਕੀ ਯੁੱਗ ਦੇ ਵਿੱਚ ਡਰਿੱਲ ਨੂੰ ਉੱਚਾ ਨੀਵਾਂ ਕੀਤਾ ਜਾਂਦਾ ਹੈ, ਉਵੇਂ ਇਹ ਜਿਹੜੀਆਂ ਡਰਿੱਲਾਂ ਹੈ ਇਹਨਾਂ ਨੂੰ ਵੀ ਉੱਚਾ ਨੀਵਾਂ ਕਰਨ ਦੀ ਤਕਨੀਕ ਸੀ। ਕਿੰਨਾ ਕੁ ਫਾਲਾ ਤੁਸੀਂ ਥੱਲੇ, ਕਿੰਨੀ ਡੂੰਘੀ ਕਣਕ ਕੇਰਨੀ ਆ, ਕਿੰਨੀ ਉੱਚੀ ਰੱਖਣੀ ਆ, ਜ਼ਮੀਨ ਜ਼ਿਆਦਾ ਗਿੱਲੀ ਹੈ ਤਾਂ ਉੱਚੀ ਰੱਖਣੀ ਆ, ਜੇ ਵੱਤਰ ਘੱਟ ਆ ਤਾਂ ਡੂੰਘਾ ਫਾਲਾ ਜਾਣਾ ਚਾਹੀਦਾ। ਇਹਦੀ ਸੈਟਿੰਗ ਜਿਹੜੀ ਆ ਉਹ ਵੀ ਦਿੱਤੀ ਹੋਈ ਸੀ। ਲਓ ਜੀ, ਕਿਸਾਨ ਨੇ ਡਰਿੱਲ ਲਈ ਜੇ ਖੋਲ ਤੇ ਡਰਿੱਲ ਬੰਦ ਕਰਕੇ ਹੁਣ ਇਹਨੇ ਰੇੜੇ ਤੇ ਲੱਦ ਲੈਣੀ ਆ। ਤੇ ਉਧਰੋਂ ਜਿਹੜਾ ਹੈਗਾ ਮਸਜਿਦ ਦੇ ਵਿੱਚੋਂ ਨਮਾਜ਼ ਪੜ੍ਹਨ ਦੀ ਆਵਾਜ਼ ਵੀ ਤੁਹਾਨੂੰ ਮੱਠੀ ਮੱਠੀ ਸੁਣਾਈ ਦਿੰਦੀ ਹੋਵੇਗੀ। ਕਿੰਨਾ ਸੋਹਣਾ ਦ੍ਰਿਸ਼ ਆ ਪੰਜਾਬ ਦਾ। ਕਿਤੇ ਗੁਰਦੁਆਰਿਆਂ 'ਚੋਂ ਸਾਡੇ ਪਾਠੀ ਸਾਹਿਬਾਨ ਬੋਲਦੇ ਨੇ, ਕਿਤੇ ਮੰਦਰਾਂ ਦੀ ਆਵਾਜ਼ ਆਉਂਦੀ ਆ, ਕਿਤੇ ਮਸਜਿਦਾਂ ਦੇ ਵਿੱਚੋਂ ਮੌਲਵੀ ਸਾਹਿਬ ਜਿਹੜਾ ਉਹ ਬੋਲ ਰਹੇ ਹੁੰਦੇ ਨੇ। ਤਾਂ ਇਹਨੇ ਹੁਣ ਰੇੜੇ ਤੇ ਲੱਦ ਲੈਣਾ ਤੇ ਫਿਰ ਪਾ ਲੈਣਾ ਸੁਹਾਗਾ। ਡਰਿੱਲ ਦੇ ਅਗਲੇ ਬੰਨੇ ਜਿਹੜੀ ਆ ਲੱਕੜ ਇਹਨੇ ਫੜੀ ਹੋਈ ਆ, ਇਹਨੂੰ ਬੇਲ ਕਹਿੰਦੇ ਆ। ਤੇ ਇਵੇਂ ਹਲ ਦਾ ਫਾਲਾ ਹੁੰਦਾ ਪਿੱਛੇ, ਤੇ ਉਹਦੀ ਬੇਲ ਜਿਹੜੀ ਆ ਉਹ ਅੱਗੇ ਪੰਜਾਲੀ ਦੇ ਵਿੱਚ ਫਸਾ ਕੇ ਤੇ ਉਹਨੂੰ ਬੰਨ੍ਹ ਦਿੱਤਾ ਜਾਂਦਾ ਰੱਸਿਆਂ ਦੇ ਨਾਲ। ਲਓ ਜੀ, ਇਹ ਸੁਹਾਗਾ ਹੈ, ਛੋਟਾ ਸੁਹਾਗਾ ਜਿਹੜਾ ਹੈਗਾ ਉਹ ਬਲਦਾਂ ਦੇ ਪਿੱਛੇ ਪਾ ਕੇ ਕਿਸਾਨ ਜਿਹੜੇ ਆ ਉਹ ਸੁਹਾਗਾ ਫੇਰਦੇ ਹੁੰਦੇ ਸੀ। ਇਹ ਪੰਜਾਲੀ ਬਲਦਾਂ ਨੂੰ ਪਾਈ ਹੋਈ ਆ, ਮੈਂ ਅਗਲੇ ਸਿਰੇ ਤੋਂ ਵੀ ਦਿਖਾਵਾਂਗਾ। ਤੇ ਇਹ ਹੁਣ ਰੱਸੇ ਪਾ ਕੇ 2 ਕੰਨੀਆਂ ਤੇ ਸੁਹਾਗੇ ਤੇ ਆਹ ਦੇਖੋ ਇੰਜ ਰੱਸੇ ਪਾ ਕੇ ਇਹਨੂੰ ਬੰਨ੍ਹ ਦਿੱਤਾ ਜਾਂਦਾ ਸੀਗਾ। ਇਹ ਵਲ ਜਾਨੀ ਬਰਾਬਰ ਕਰਨ ਵਾਸਤੇ ਵਲ ਦਿੰਦੇ ਸੀ ਵੀ ਦੋਵੇਂ ਰੱਸੇ ਜਿਹੜੇ ਉਹ ਪ੍ਰੋਪਰ ਬਰਾਬਰ ਹੋ ਜਾਣ, ਤਾਂ ਕਿ ਵੱਧ ਘਾਟ ਜਿਹੜੀ ਹੈ ਨਾ ਉਹ ਨਾ ਹੋਵੇ। ਤਾਂ ਇਹ ਰੱਸੇ ਬਰਾਬਰ ਕਰਕੇ ਤੇ ਇਹ ਹੁਣ ਫੇਰ ਦੇਗਾ ਸੁਹਾਗਾ ਜਿਹੜੇ ਥਾਂ ਦੇ ਵਿੱਚ ਇਹਨੇ ਕਣਕ ਕੇਰੀ ਸੀ
ਤੇ ਆਜੋ ਤੁਸੀਂ ਅੱਗੇ ਦੇਖੋ, ਅੱਗੇ ਇਸ ਕਿਸਾਨ ਨਾਲ ਗੱਲ ਵੀ ਕਰਾਵਾਂਗੇ ਤੇ ਪੁੱਛਾਂਗੇ ਇਹਨੂੰ ਕਿ ਇੱਕ ਦਿਨ ਵਿੱਚ ਇਹਦੇ ਬਲਦ ਕਿੰਨੀ ਥਾਂ ਵਾਹ ਦਿੰਦੇ ਨੇ ਤੇ ਬਲਦਾਂ ਨੂੰ ਖਵਾਉਂਦਾ ਕੀ ਆ। ਉਹ ਸਾਰੀਆਂ ਗੱਲਾਂ ਅਖੀਰ ਤੇ ਹੋਣਗੀਆਂ। ਨਾਲ ਨਾਲ ਜੁੜੇ ਰਿਹਾ ਕਰੋ ਤੇ ਸ਼ੇਅਰ ਕਰਦੇ ਰਿਹਾ ਕਰੋ ਮਿੱਤਰੋ। ਕਿੰਨੀਆਂ ਸੋਹਣੀਆਂ ਚੀਜ਼ਾਂ ਉਸ ਪੁਰਾਤਨ ਪੰਜਾਬ ਦੀਆਂ, ਉਹਨਾਂ ਬਜ਼ੁਰਗਾਂ ਦੀਆਂ ਗੱਲਾਂ ਤੁਹਾਡੇ ਨਾਲ ਮੈਂ ਕਰਵਾਉਣਾ ਵਾ। ਤੱਤਾ ਬਣੇ ਹਖਾਰ ਹੋ ਗਈ ਕਰਮਾਂ ਵਾਲਿਆ। ਕਿਸਾਨ ਹੁਣ ਜਿਹੜੀ ਕਣਕ ਬੀਜੀ ਸੀ ਉਹਦੇ ਉੱਤੇ ਸੁਹਾਗਾ ਮਾਰ ਰਿਹਾ ਤੇ ਉਹਦੇ ਨਾਲ ਜਿਹੜੀ ਆ ਬਲਦਾਂ ਤੈਨੂੰ ਅੱਲਾ ਦਾ ਜਿਹਦੇ ਨਾਲ ਇਹਨਾਂ ਨੂੰ ਅੱਗੇ ਪਿੱਛੇ ਕਰਦੇ ਆ, ਉਹ ਨਾਲ ਨਾਲ ਉਹ ਬੋਲੀ ਬੋਲਦੇ ਆ। ਤੱਤਾ ਬਣੇ ਤਹਾਂ ਬਣੇ ਤੈਨੂੰ ਅੱਲਾ ਦਾ ਆਸਰਾ ਤਹਾਂ। ਦੇਖੋ ਕਿਵੇਂ ਕਿਸਾਨ ਦੀ ਬੋਲੀ ਜਿਹੜੀ ਆ ਉਹ ਪਸ਼ੂ ਸਮਝ ਜਾਂਦੇ ਆ। ਹਟ ਰੇ ਹਟ ਪੁੱਤ ਹਟ। ਜਿਵੇਂ ਕਹਿੰਦੇ ਨਾ, ਅੱਜ ਰੋ ਰਿਹਾ ਪੰਜਾਬ ਤਾਹਾਂ ਮਾਰ ਬੇਲੀਆ, ਮੁੱਕ ਗਈ ਤਰਿੰਜਣਾ ਚੋਂ ਚਰਖੇ ਦੀ ਘੂਕ, ਉਵੇਂ ਮੁੱਕੀ ਜਾਂਦਾ ਦਿਲਾਂ ਚੋਂ ਪਿਆਰ ਬੇਲੀਆ। ਸਾਈਡ ਤੇ ਹੋ ਜਾ, ਸਾਈਡ ਤੇ। ਪਸ਼ੂਆਂ ਦੇ ਨਾਲ ਜਿਹੜੀ ਵਾਹੀ ਆ ਹਟ ਹਟ ਉਰੇ ਪੁੱਤ ਕਿੰਨੀ ਔਖੀ ਹੁੰਦੀ ਸੀ। ਕਿਸ ਤਰੀਕੇ ਦੇ ਨਾਲ ਕਿਸਾਨ ਸਵੇਰੇ ਉੱਠ ਕੇ ਜਾ ਕੇ ਬਲਦਾਂ ਨਾਲ ਉਰੇ ਰੱਖ, ਤੈਨੂੰ ਖੈਰ ਹੋ ਗਈ ਸੋਹਣੇ ਲਾਲ ਨੂੰ। ਉਸ ਤੋਂ ਬਾਅਦ ਪਾਣੀ ਦੇ ਕੋਈ ਪ੍ਰਬੰਧ ਨਹੀਂ ਸੀ ਹੁੰਦੇ, ਜਾਂ ਬਰਸਾਤਾਂ ਤੇ ਆਸਰਾ ਹੁੰਦਾ ਸੀ ਤੇ ਜਾਂ ਖੂਹਾਂ ਦਾ ਆਸਰਾ ਕਿਸਾਨੀ ਨੂੰ ਹੁੰਦਾ ਸੀਗਾ। ਅੱਜ ਕੱਲ ਮੋਟਰਾਂ ਵੀ ਆ ਗਈਆਂ, ਟਰੈਕਟਰ ਵੀ ਆ ਗਏ, ਕਿਸਾਨੀ ਸੌਖੀ ਹੋ ਗਈ ਆ। ਇਹ ਪੁਰਾਣੀ ਕਿਸਾਨੀ ਦਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੁਰਾਣੇ ਕਿਸਾਨ ਜਿਹੜੇ ਆ ਉਹ ਕਿੰਨੀ ਮਿਹਨਤ ਕਰਦੇ ਹੁੰਦੇ ਸੀਗੇ ਤੇ ਕਿੰਨੀ ਮਿਹਨਤ ਕਰਨ ਤੋਂ ਬਾਅਦ ਰੋਟੀ ਉਹਨਾਂ ਦੇ ਬੱਚਿਆਂ ਨੂੰ ਨਸੀਬ ਹੁੰਦੀ ਸੀ। ਆ ਰੱਖ ਲਾ, ਤੈਨੂੰ ਅੱਲਾ ਦਾ ਆਸਰਾ ਤਹਾਂ। ਤੱਤਾ ਬਣੇ। ਸੋ ਇਹ ਆ ਉਹ ਪੁਰਾਣੀ ਖੇਤੀ ਕਰਨ ਦੇ ਤਰੀਕੇ ਜਿਹੜੇ ਤੁਹਾਨੂੰ ਅਸੀਂ ਦਿਖਾਏ ਆ। ਮੈਨੂੰ ਲੱਗਦਾ ਕਿ ਸਾਡਾ ਤੁਹਾਨੂੰ ਬਹੁਤ ਚੰਗਾ ਲੱਗਾ ਹੋਊਗਾ ਤੇ ਤੁਸੀਂ ਇਸ ਨੂੰ ਪੂਰਾ ਇੰਜੋਏ ਕੀਤਾ ਹੋਊਗਾ ਤੇ ਬੱਚਿਆਂ ਨੂੰ ਵੀ ਪਤਾ ਲੱਗਾ ਹੋਊਗਾ ਕਿ ਕਿਸਾਨ ਜਿਹੜੇ ਆ ਉਹ ਕਿਸ ਤਰੀਕੇ ਦੇ ਨਾਲ ਪੁਰਾਣੇ ਸਮਿਆਂ ਦੇ ਵਿੱਚ ਖੇਤੀ ਕਰਦੇ ਸੀ, ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ, ਤੇ ਕਿਵੇਂ ਉਹ ਕਣਕਾਂ ਬੀਜਦੇ ਸੀਗੇ। ਤੈਨੂੰ ਕਰਮਾਂ ਵਾਲਿਆ ਖੈਰ ਹੋ ਗਈ ਉਰੇ। ਕੱਲੀ ਕਣਕ ਹੀ ਨਹੀਂ, ਜਦੋਂ ਕਿਤੇ ਝੋਨੇ ਦੀ ਫਸਲ ਜਦੋਂ ਬੀਜੀ ਜਾਂਦੀ ਸੀ ਉਦੋਂ ਜਿਹੜਾ ਰਫੱਡ ਮਾਰੀਦਾ ਸੀ, ਕੱਦੂ ਕਰੀਦਾ ਸੀ, ਉਹ ਵੀ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਹੀ ਕਿਸਾਨ ਸੁਹਾਗਾ ਉਹਦੇ 'ਚ ਮਾਰਦੇ ਸੀ, ਹਲ ਮਾਰਦੇ ਸੀਗੇ। ਤੇ ਅੱਜ ਕਣਕ ਦੀ ਬਿਜਾਈ ਆ, ਸੋ ਤੁਸੀਂ ਦੇਖਿਆ ਕਰਮਾਂ ਵਾਲਿਆ ਤਹਾਂ ਉਹਨੇ ਆਪਣਾ ਸੁਹਾਗਾ ਜਿਹੜਾ ਉਹ ਫਾਈਨਲ ਕਰ ਲਿਆ। ਆ ਜਾ ਉਰੇ। ਕਿੰਨੇ ਸਬਰ ਦੇ ਨਾਲ ਦੇਖੋ ਤੁਸੀਂ ਪਸ਼ੂ ਜਿਹੜੇ ਆ ਉਹਨਾਂ ਨੂੰ ਪਤਾ ਹੈ ਕਿ ਸਾਰਾ ਕੰਮ ਮੁਕਾ ਕੇ ਹੀ ਸਾਨੂੰ ਜਿਹੜਾ ਹੈਗਾ ਵੇਲ ਮਿਲਣੀ ਆ, ਛੁੱਟੀ ਮਿਲਣੀ ਆ। ਤਾਂ ਇਹ ਕਿਸਾਨ ਜਿਹੜੇ ਆ ਇੱਕ ਵੱਖਰੀ ਕਿਸਮ ਦੀ ਖੁਰਾਕ ਵੀ ਇਹਨਾਂ ਨੂੰ ਦਿੰਦੇ ਆ। ਜਿਵੇਂ ਜਿਵੇਂ ਮੌਸਮ ਬਦਲਦਾ ਉਵੇਂ ਉਵੇਂ ਇਹਨਾਂ ਬਲਦਾਂ ਨੂੰ ਤੇਲ ਜਾਂ ਹੋਰ ਵੱਖਰੀਆਂ ਕੌੜੀਆਂ ਕਸੈਲੀਆਂ ਚੀਜ਼ਾਂ ਵੀ ਦਿੰਦੇ ਆ ਤਾਂ ਕਿ ਇਹਨਾਂ 'ਚ ਤਾਕਤ ਬਣੀ ਰਵੇ। ਹੁਣ ਕਰਦੇ ਕਿਸਾਨ ਨਾਲ ਗੱਲ ਤੇ ਆਜੋ ਸੁਣੋ ਤੁਸੀਂ ਕਿਸਾਨ ਕੀ ਕਹਿੰਦਾ, ਕਿੰਨੀ ਇਹਨਾਂ ਤੋਂ ਆਮਦਨ ਤੇ ਕਿੰਨੀ ਪੈਲੀ ਵਾਹੁੰਦਾ। ਆਜੋ ਸੁਣੋ। 45। ਅੱਛਾ, ਤੇ ਇਹਦੇ ਸਾਈਡਾਂ ਤੇ ਕਿੱਲੀਆਂ ਹੀ ਠੋਕੀਆਂ ਉਹਨਾਂ ਨੂੰ ਅਰਲੀਆਂ ਅਰਲੀ ਕਹਿੰਦੇ ਜੀ। ਹਾਂਜੀ। ਅੱਛਾ ਚਲੋ ਲਾ ਬਸ ਖੋਲ ਲਓ ਤੁਸੀਂ। ਅੱਲਾ ਵਾਰਸ। ਤੇ ਸਾਰੇ ਦਿਨ ਚ ਕਿਸਾਨ ਜੇ ਹਲ ਵਾਵੇ ਤੇ ਕਿੰਨੀ ਪੈਲੀ ਵਾਹ ਲੈਂਦਾ? ਡਰਿਲ ਦਾ ਕਿ ਜਾਂ ਆਪਣਾ ਇਕੱਲਾ ਹਲ ਕਿੱਲਾ ਬਾਲ ਲੈਂਦਾ ਬੰਦਾ। 1 ਕਿੱਲਾ ਵਗ ਜਾਂਦਾ? ਹਾਂਜੀ, ਕਿੱਲਾ ਬਾਹ ਕੇ ਸੁਹਾਗ ਲੈਂਦਾ। ਤੇ ਪਸ਼ੂ ਥੱਕਦੇ ਨਹੀਂ ਜੀ? ਥੱਕਦੇ ਇਹਨਾਂ ਨੂੰ ਗੁਜਾ ਵੀ ਪੂਰੀ ਦੇਣੀ ਪੈਂਦੀ ਹੈ ਨਾ। ਅੱਛਾ ਜੀ। ਹਾਂਜੀ। ਤੇ ਖੁਰਾਕ ਦੂਜੇ ਪਸ਼ੂਆਂ ਨੂੰ ਵੱਖਰੀ ਦਿੰਦੇ ਹੋ? ਹਾਂਜੀ, ਇਹਨਾਂ ਨੂੰ ਇਹ ਆਪਣਾ ਘੇ ਦੇਈਦਾ, ਵਿੱਚ ਹਾਲੋਂ ਪਾ ਕੇ ਤੇ ਕਾੜ ਕੇ ਗੁੜ ਪਾ ਕੇ ਦੇਈਦਾ। ਅੱਛਾ। ਹਾਂਜੀ। ਇਹ ਦੂਜੇ ਪਸ਼ੂਆਂ ਨੂੰ ਵੱਖਰਾ ਦਿੰਦੇ ਹੋ ਰਸਮ? ਹਾਂ, ਜੋ ਉਹਨਾਂ ਨੂੰ ਦੂਸਰਾ ਉਹਦੀ ਮੰਮਣੀ ਹੁੰਦੀ ਆ ਜਾਂ ਆਪਣਾ ਖਾਲ ਬੰਡਾ ਜੇ ਉਹ। ਤੇ ਤੁਸੀਂ ਇਹਨਾਂ ਨਾਲ ਕਿੰਨੀ ਥਾਂ ਵਾਹੁੰਦੇ ਹੋ ਹਰ ਸਾਲ? ਹਰ ਸਾਲ ਤਾਂ ਮਾਸ਼ਾਅੱਲਾ ਇਹਨਾਂ ਦਾ ਅਸੀਂ ਤਾਂ ਕਿੱਲਿਆਂ ਦੇ ਕਿੱਲੇ ਘੇਰ ਲਈ ਦੇ ਕਣਕ ਦੇ। ਅੱਛਾ ਜੀ। ਅੱਜ ਵੀ 6-7 ਕਨਾਲ ਥਾਂ ਘੇਰਿਆ, ਉਹਦਾ ਕਿੱਲਾ ਵੀ ਘੇਰ ਲਈਦਾ, 2 ਕਿੱਲੇ ਵੀ ਕੱਢ ਲਈਦੇ ਇੱਕ ਜਗ੍ਹਾ ਹੋਵੇ ਤਾਂ। ਅੱਛਾ, ਕਿਰਾਏ ਤੇ ਕਰਦੇ ਹੋ ਕਿ ਆਪਦੀ ਵਾਹੁੰਦੇ ਹੋ? ਆਪਣੀ ਵੀ ਵਾਹੁੰਦੇ ਆ ਤੇ ਕਿਰਾਏ ਤੇ ਵੀ ਕਰਦੇ ਆ। ਕਿਰਾਇਆ ਕੀ ਰੇਟ ਲੈਂਦੇ ਹੋ ਕਿੱਲਾ ਜੇ ਵਾਹੁੰਦੇ ਹੋ ਤਾਂ ਬੀਜਦੇ ਹੋ ਤਾਂ? ਕਿੱਲੇ ਦੀ 1000 ਰੁਪਇਆ, ਆਪਣਾ ਵਿਗੇ ਦੀ 1000 ਰੁਪਇਆ ਚੱਲਦੀ ਹੈ ਟਰੈਕਟਰ ਵਾਲੀ ਵਾਹੀ ਆ। ਵਾਹੀ? ਹਾਂਜੀ। ਤੇ ਬਿਜਾਈ? ਬਿਜਾਈ ਜਿਹੜੀ ਇਹਦੀ ਹੈਗੀ ਆ ਆਪਣਾ 3000 ਰੁਪਇਆ। 3000 ਕਿੱਲੇ ਦਾ। ਅੱਛਾ ਬਮਾਏ ਸੁਹਾਗਾ ਵਿੱਚ ਹੀ। ਅੱਛਾ, ਨਾਲ ਕਿਰਾਇਆ ਵੀ ਕਰ ਲੈਂਦੇ ਹੋ? ਨਾਲ ਕਿਰਾਏ ਦਾ। ਆ ਵੀ ਕਿਰਾਏ ਦਾ ਕੀਤਾ। ਅੱਛਾ, ਇਹ ਵੀ ਕਿਰਾਏ ਦਾ ਸੀ? ਇਹ ਵੀ ਕਿਰਾਏ ਦਾ ਕੀਤਾ। ਠੀਕ ਹੈ ਜੀ, ਥੈਂਕ ਯੂ। ਆਪਣੀ ਜਾਤੀ ਜ਼ਮੀਨ ਕੋਈ ਨਹੀਂ ਹੈਗੀ। ਅੱਛਾ। ਮਿਹਨਤ ਆਪਣੀ ਕਰਦੇ ਪਏ। ਮਿਹਨਤ ਕਰਦੇ ਹੋ ਤੁਸੀਂ? ਮਿਹਨਤ ਕਰਦੇ। ਚਲੋ ਵਧੀਆ। ਟਰੈਕਟਰ ਆ ਗਏ ਤੇ ਟਰੈਕਟਰਾਂ ਨਾਲ ਤੁਹਾਨੂੰ ਫਰਕ ਨਹੀਂ ਪਿਆ? ਫਿਰ ਟਰੈਕਟਰ ਆਪਦਾ ਕੰਮ ਕਰਨ ਲੱਗ ਗਏ ਤੇ ਇਹਨਾਂ ਨੂੰ ਕੰਮ ਘੱਟ ਨਹੀਂ ਗਿਆ ਇਹਨਾਂ ਦਾ? ਇਹਨਾਂ ਦਾ ਕੰਮ ਬਹੁਤ ਆ ਜੇ ਕਰਨਾ ਹੋਵੇ ਤਾਂ।
ਅੱਛਾ ਮੁੱਕਦਾ ਹੀ ਨਹੀਂ। ਲੋਕੀ ਇੱਥੇ ਜਰਾ ਪੈਸੇ ਤੋਂ ਥੋੜੇ ਜਿਹੇ ਨਾ ਫਿਰ ਗੇੜੇ ਉਨੇ ਲਵਾਉਂਦੇ ਜਿੰਨੇ ਮਾਂ ਜਿਹੜੇ ਡਰੇਲ ਦੇ ਹੁੰਦੇ ਆ। ਅੱਛਾ ਜੀ। ਉਹ ਇਸ ਕਰਕੇ ਥੋੜਾ ਜਿਹਾ ਕੰਮ ਘਟਾਇਆ ਹੈ। ਜਿਹੜਾ ਪੈਸੇ ਦੇਵੇ ਨਗਦ ਉਹਦਾ ਕਰ ਦਈਦਾ। ਉਹ ਕੁਛ ਨਹੀਂ ਚੱਲਦਾ ਬੰਦਾ। ਕਦੀ ਕਿਸਾਨ ਨੂੰ ਤੁਸੀਂ ਆਪਦੇ ਜਾਨਵਰਾਂ ਦੇ ਨਾਲ ਗੱਲਾਂ ਕਰਦੇ ਸੁਣਿਆ? ਜੇ ਨਹੀਂ ਸੁਣਿਆ ਤਾਂ ਅੱਜ ਸੁਣ ਲਓ। ਦੇਖੋ ਕਿਸਾਨ ਕਿਵੇਂ ਆਪਣੇ ਬਲਦਾਂ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦਾ ਹੈ। ਤੱਤਾ ਤੱਤਾ, ਪੈਰ ਪੈਰ, ਉੱਪਰ ਉੱਪਰ, ਹੇਠਾਂ ਹੇਠਾਂ, ਇਹ ਕਿਵੇਂ ਗੱਲਾਂ ਕਰਦਾ ਤੇ ਕਿਵੇਂ ਸਮਝਦੇ ਨੇ। ਦੇਖੋ ਸਾਰੀ ਸਟੋਰੀ। ਲੈਲਪੁਰ ਦਾ ਨਾਂ ਜੱਗੇ ਜੱਟ ਨਾਲ ਜੁੜਿਆ। ਜੱਗੇ ਮਾਰਿਆ ਲੈਲਪੁਰ ਡਾਕਾ। ਅੱਜ ਤੁਹਾਨੂੰ ਫਿਰ ਲੈਲਪੁਰ ਲੈ ਕੇ ਆਏ ਆ। ਲਹਿੰਦੇ ਪੰਜਾਬ ਦੇ ਲੈਲਪੁਰ ਦਾ ਇਹ ਪਿੰਡ ਆ ਚੀਚਾ। ਚੀਚਾ 254। ਚੀਚਾ ਪਿੰਡ ਫੈਸਲਾਬਾਦੋਂ ਤੁਰੀਏ ਤਾਂ ਉਕਾੜੇ ਤੇ ਸਮੁੰਦਰੀ ਨੂੰ ਜਿਹੜੀ ਸੜਕ ਜਾਂਦੀ ਆ ਉਹਦੇ ਬਿਲਕੁਲ ਉੱਪਰ ਆ। ਤਾਂ ਇਸ ਪਿੰਡ ਦੇ ਵਿੱਚ ਆਪਾਂ ਇਸ ਕਿਸਾਨ ਦੇ ਨਾਲ ਕਰਾਂਗੇ ਗੱਲਾਂ ਬਾਤਾਂ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਕਿਵੇਂ ਹੁੰਦੀ ਸੀ ਪੁਰਾਣੀ ਖੇਤੀ। ਨਾਲੇ ਕਣਕ ਬੀਜਾਂਗੇ ਤੇ ਫਿਰ ਮਾਰਾਂਗੇ ਸੁਹਾਗਾ। ਆਜੋ ਮੇਰੇ ਨਾਲ। ਸੁਣ ਕੁੱਕੜ ਦੀ ਬਾਂਗ ਨੂੰ ਜਾਗ ਪਏ ਕਿਸਾਨ, ਹੱਥੀਂ ਦੰਦਲ ਦਾਤੀਆਂ ਖੇਤਾਂ ਦੇ ਵੱਲ ਜਾਣ। ਚਿੜੀ ਚੂਕਦੀ ਟਹਿਣੀਏ ਨੈਣਾ ਵਿੱਚ ਖੁਮਾਰ, ਸਾਂ ਸਾਂ ਕਰਦੀ ਸਿਰਾਂ ਤੋਂ ਉੱਡ ਜਾਂਦੀ ਕੋਈ ਡਾਰ। ਅੱਜ ਦੇ ਤਕਨੀਕੀ ਯੁੱਗ ਦੇ ਵਿੱਚ ਕਿਸਾਨ ਟਰੈਕਟਰ ਲੈ ਕੇ ਸੈਂਕੜੇ ਏਕੜ ਪੈਲੀ ਵਾਹ ਕੇ ਸ਼ਾਮ ਨੂੰ ਘਰੇ ਆ ਜਾਂਦਾ ਹੈ। ਪਰ ਉਦੋਂ ਇੱਕ ਹੀ ਹਲ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਸਾਂ ਅੱਧਾ ਕਿੱਲਾ ਜ਼ਮੀਨ ਵਾਹੀ ਜਾਂਦੀ ਸੀ। ਆਜੋ ਦੇਖੋ ਤੁਸੀਂ ਕਿੰਨੇ ਪਿਆਰ ਦੇ ਨਾਲ ਕਿਸਾਨ ਬਲਦਾਂ ਨਾਲ ਗੱਲਾਂ ਕਰਦਾ ਹੈ। ਕਣਕ ਬੀਜਣ ਲਈ ਜ਼ਮੀਨ ਪਹਿਲਾਂ ਤਿਆਰ ਕੀਤੀ ਹੋਈ ਆ। ਤਾਂ ਡਰਿੱਲ ਦੇ ਨਾਲ 4 ਪੋਰੀਆਂ ਨੇ, 4 ਓਰਾਂ ਨੇ ਡਰਿੱਲ ਦੀਆਂ, ਉਹਦੇ ਨਾਲ ਕਣਕ ਬੀਜਦਾ ਪਿਆ ਵਾ। ਦੇਖੋ ਸਾਡੇ ਇਹ ਚੀਜ਼ਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ ਕਿਤੇ ਵੀ ਸਾਨੂੰ ਇਹ ਦੇਖਣ ਲਈ ਨਹੀਂ ਮਿਲਦਾ ਕਿ ਬਲਦਾਂ ਨਾਲ ਖੇਤੀ ਅੱਜ ਵੀ ਹੁੰਦੀ ਹੋਵੇ। ਤਾਂ ਡਰਿੱਲ ਤੋਂ ਬਾਅਦ ਕਣਕ ਕੇਰਨ ਤੋਂ ਬਾਅਦ ਸੁਹਾਗਾ ਫੇਰਿਆ ਜਾਊਗਾ। ਬਲਦਾਂ ਦੀ ਵਾਹੀ ਜਿਹੜੀ ਆ ਉਹ ਕਿੰਨੀ ਔਖੀ ਹੁੰਦੀ ਆ। ਜਿੱਥੇ ਪਸ਼ੂ ਔਖੇ ਹੁੰਦੇ ਉੱਥੇ ਨਾਲ ਕਿਸਾਨ ਨੂੰ ਵੀ ਜਿਹੜਾ ਹੈਗਾ ਪੂਰੀ ਮੁਸ਼ੱਕਤ ਕਰਨੀ ਪੈਂਦੀ ਆ। ਇਹ ਡਰਿੱਲ ਦੇ ਨਾਲ ਕਣਕ ਦੀ ਬਿਜਾਈ ਹੋ ਰਹੀ ਆ ਤੇ ਇਹ ਪਹਿਲਾਂ ਇਸੇ ਤਰੀਕੇ ਦੇ ਨਾਲ ਬਲਦਾਂ ਦੇ ਨਾਲ ਝੋਟਿਆਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ। ਤੇ ਜਿਹੜੇ ਕਿਸਾਨ ਆ ਉਹ ਸਵੇਰੇ ਤੜਕੇ ਉੱਠ ਕੇ ਕੁੱਕੜ ਦੀ ਬਾਂਗ ਦੇ ਨਾਲ ਕਿਸਾਨ ਉੱਠਦਾ ਸੀਗਾ ਤੇ ਆਪਣੇ ਖੇਤਾਂ 'ਚ ਜਾ ਕੇ ਵਾਹੀ ਕਰਦਾ ਸੀਗਾ। ਸੋ ਇਹ ਵੇਖੋ ਤੁਸੀਂ ਅੱਜ ਵੀ ਬੜੇ ਸਮਿਆਂ ਬਾਅਦ ਅੱਜ ਡਰਿੱਲ ਵੇਖਣ ਨੂੰ ਮਿਲੀ ਹੈ ਕਿ ਡਰਿੱਲ ਦੇ ਨਾਲ ਉਹ ਵੀ ਪਸ਼ੂਆਂ ਦੇ ਨਾਲ ਜਿਹੜੀ ਹੈਗੀ ਆ ਖੇਤੀ ਉਹ ਕਿਸਾਨ ਕਰ ਰਹੇ ਆ। ਕਿਸਾਨ ਆਪਣੇ ਪਸ਼ੂਆਂ ਦੇ ਨਾਲ ਜਿਹੜੀਆਂ ਗੱਲਾਂ ਕਰ ਰਿਹਾ, ਜਿਹੜਾ ਉਹਨਾਂ ਨੂੰ ਇਸ਼ਾਰੇ ਕਰ ਰਿਹਾ, ਇਹ ਰਮਜ਼ਾਂ ਜਿਹੜੀਆਂ ਕਿਸਾਨ ਦੀਆਂ ਸਿਰਫ ਉਹਦੇ ਪਸ਼ੂ ਸਮਝ ਸਕਦੇ ਆ। ਜਿਵੇਂ ਤੱਤਾ ਤੱਤਾ, ਪੈਰ ਪੈਰ, ਹੇਠਾਂ ਹੇਠਾਂ ਕਹੀ ਜਾਂਦਾ, ਕਦੀ ਕਹਿੰਦਾ ਉੱਪਰ ਚੱਲ, ਵੱਟ ਵਾਲੇ ਪਾਸੇ ਨਹੀਂ ਜਾਣਾ, ਵੱਟ ਤੋਂ ਥੱਲੇ ਕਿਵੇਂ ਰਹਿਣਾ, ਸਿੱਧਾ ਤੁਰਨਾ। ਠੀਕ ਹੈ ਜੀ। ਉੱਪਰਲੇ ਦੇ ਇਸ਼ਾਰੇ ਵੱਖਰੇ ਆ, ਹੇਠਲੇ ਬਲਦ ਯਾਨੀ ਖੱਬੇ ਪਾਸੇ ਵਾਲੇ ਦੇ ਵੱਖਰੇ ਆ, ਸੱਜੇ ਪਾਸੇ ਵਾਲੇ ਦੇ ਇਸ਼ਾਰੇ ਵੱਖਰੇ ਆ। ਜਦੋਂ ਉਹਨੂੰ ਇਸ਼ਾਰਾ ਕਰਦਾ ਤਾਂ ਉਹ ਬਲਦ ਆਪਦੇ ਵਾਲੇ ਪਾਸੇ ਖਿੱਚਦਾ। ਜਦੋਂ ਹੇਠਲੇ ਨੂੰ ਇਸ਼ਾਰਾ ਕਰਦਾ ਤਾਂ ਹੇਠਲਾ ਬਲਦ ਆਪਦੇ ਵਾਲੇ ਪਾਸੇ ਖਿੱਚਦਾ ਤੇ ਪਰਲਾ ਘੁੰਮ ਕੇ ਗੇੜਾ ਲੈ ਆਉਂਦਾ। ਪਰਲੇ ਬਲਦ ਨੂੰ ਉੱਪਰ ਵਾਲਾ, ਉੱਤੇ ਵਾਲਾ ਬਲਦ ਕਹਿੰਦੇ। ਜਿਹੜਾ ਤਗੜਾ ਬਲਦ ਹੁੰਦਾ ਜਾਂ ਸਿਆਣਾ ਬਲਦ ਹੁੰਦਾ ਉਹਨੂੰ ਉੱਤੇ ਵਾਲੇ ਪਾਸੇ ਲਾਉਂਦੇ ਆ, ਕਿਉਂਕਿ ਗੇੜਾ ਖੱਬੇ ਪਾਸੇ ਨੂੰ ਮੁੜਨਾ ਹੁੰਦਾ। ਇਸ ਕਰਕੇ ਸੱਜੇ ਪਾਸੇ ਜਿਹੜਾ ਬਲਦ ਲੱਗਦਾ ਉਹ ਤਗੜਾ ਬਲਦ ਜਿਹੜਾ ਹੁੰਦਾ ਜ਼ੋਰ 'ਚ ਉਹਨੂੰ ਲਾਉਂਦੇ ਆ। ਉਹਦਾ ਜ਼ੋਰ ਜ਼ਿਆਦਾ ਲੱਗਦਾ। ਜਦੋਂ ਉੱਤੋਂ ਦੀ ਘੁੰਮ ਕੇ ਆਉਂਦਾ ਉਹਨੂੰ ਘੇਰਾ ਵੀ ਜ਼ਿਆਦਾ ਪੈਂਦਾ, ਕਿਉਂਕਿ ਹੇਠਲੇ ਨੇ ਨਾਲ ਹੀ ਮੁੜ ਪੈਣਾ, ਉੱਪਰਲੇ ਨੇ ਉੱਪਰ ਦੀ ਘੁੰਮ ਕੇ ਉਹਨੂੰ ਘੇਰਾ ਵੀ ਜ਼ਿਆਦਾ ਪੈਣਾ। ਸੋ ਇਹ ਕਈ ਤਰ੍ਹਾਂ ਦੀਆਂ ਜਿਹੜੀਆਂ ਹੈਗੇ ਸੀ ਕੰਮਕਾਰ, ਜਾਂ ਕਈ ਤਰ੍ਹਾਂ ਦੇ ਇਹਨਾਂ ਨੂੰ ਪਸ਼ੂਆਂ ਨੂੰ ਬੁਲਾਉਣ ਦੇ, ਪਸ਼ੂਆਂ ਨੂੰ ਸਮਝਾਉਣ ਦੇ ਕਈ ਸ਼ਬਦ ਸੀ ਉਹਨਾਂ ਸਮੇਂ ਜੋ ਸਾਰੇ ਹੁਣ ਗਵਾ ਚੁੱਕਿਆ। ਇਹ ਵੀਡੀਓ ਜਿਹੜੀ ਆ ਇਹ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਅਤੇ ਉਹਦੇ ਨਾਲ ਨਾਲ ਬਜ਼ੁਰਗਾਂ ਨੂੰ ਵੀ ਦਿਖਾਇਓ। ਆਪਦਾ ਪੁਰਾਣਾ ਪੰਜਾਬ ਦੇਖ ਕੇ ਉਹ ਖੁਸ਼ ਹੋਣਗੇ ਤੇ ਅੱਗੇ ਵੀ ਨਾਲ ਤੁਸੀਂ ਦੇਖੀ ਜਾਓ। ਅਖੀਰ ਤੇ ਆਪਾਂ ਇਸ ਵੀਰ ਨਾਲ ਗੱਲ ਵੀ ਕਰਾਂਗੇ ਕਿ ਇਹ ਦਿਹਾੜੀ 'ਚ ਕਿੰਨੀ ਪੈਲੀ ਵਾਹ ਲੈਂਦਾ, ਤਾਂ ਕੀ ਇਹ ਕਿਰਾਇਆ ਵੀ ਕਰਦਾ, ਜੇ ਕਿਰਾਇਆ ਕਰਦਾ ਹੈ ਤੇ ਉਹ ਕਿੰਨਾ ਆ, ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਬਸ ਤੁਸੀਂ ਮੇਰੇ ਨਾਲ ਜੁੜੇ ਰਹੋ ਅਖੀਰ ਤੱਕ। ਆਜੋ। ਜਿਵੇਂ ਹੁਣ ਦੇ ਤਕਨੀਕੀ ਯੁੱਗ ਦੇ ਵਿੱਚ ਡਰਿੱਲ ਨੂੰ ਉੱਚਾ ਨੀਵਾਂ ਕੀਤਾ ਜਾਂਦਾ ਹੈ, ਉਵੇਂ ਇਹ ਜਿਹੜੀਆਂ ਡਰਿੱਲਾਂ ਹੈ ਇਹਨਾਂ ਨੂੰ ਵੀ ਉੱਚਾ ਨੀਵਾਂ ਕਰਨ ਦੀ ਤਕਨੀਕ ਸੀ। ਕਿੰਨਾ ਕੁ ਫਾਲਾ ਤੁਸੀਂ ਥੱਲੇ, ਕਿੰਨੀ ਡੂੰਘੀ ਕਣਕ ਕੇਰਨੀ ਆ, ਕਿੰਨੀ ਉੱਚੀ ਰੱਖਣੀ ਆ, ਜ਼ਮੀਨ ਜ਼ਿਆਦਾ ਗਿੱਲੀ ਹੈ ਤਾਂ ਉੱਚੀ ਰੱਖਣੀ ਆ, ਜੇ ਜਵੱਤਰ ਘੱਟ ਆ ਤਾਂ ਡੂੰਘਾ ਫਾਲਾ ਜਾਣਾ ਚਾਹੀਦਾ। ਇਹਦੀ ਸੈਟਿੰਗ ਜਿਹੜੀ ਆ ਉਹ ਵੀ ਦਿੱਤੀ ਹੋਈ ਸੀ।
ਲਓ ਜੀ, ਕਿਸਾਨ ਨੇ ਡਰਿੱਲ ਲਈ ਜੇ ਖੋਲ ਤੇ ਡਰਿੱਲ ਬੰਦ ਕਰਕੇ ਹੁਣ ਇਹਨੇ ਰੇੜੇ ਤੇ ਲੱਦ ਲੈਣੀ ਆ। ਤੇ ਉਧਰੋਂ ਜਿਹੜਾ ਹੈਗਾ ਮਸਜਿਦ ਦੇ ਵਿੱਚੋਂ ਨਮਾਜ਼ ਪੜ੍ਹਨ ਦੀ ਆਵਾਜ਼ ਵੀ ਤੁਹਾਨੂੰ ਮੱਠੀ ਮੱਠੀ ਸੁਣਾਈ ਦਿੰਦੀ ਹੋਵੇਗੀ। ਕਿੰਨਾ ਸੋਹਣਾ ਦ੍ਰਿਸ਼ ਆ ਪੰਜਾਬ ਦਾ। ਕਿਤੇ ਗੁਰਦੁਆਰਿਆਂ ਚੋਂ ਸਾਡੇ ਪਾਠੀ ਸਾਹਿਬਾਨ ਬੋਲਦੇ ਨੇ, ਕਿਤੇ ਮੰਦਰਾਂ ਦੀ ਆਵਾਜ਼ ਆਉਂਦੀ ਆ, ਕਿਤੇ ਮਸਜਿਦਾਂ ਦੇ ਵਿੱਚੋਂ ਮੌਲਵੀ ਸਾਹਿਬ ਜਿਹੜਾ ਉਹ ਬੋਲ ਰਹੇ ਹੁੰਦੇ ਨੇ। ਤਾਂ ਇਹਨੇ ਹੁਣ ਰੇੜੇ ਤੇ ਲੱਦ ਲੈਣਾ ਤੇ ਫਿਰ ਪਾ ਲੈਣਾ ਸੁਹਾਗਾ। ਡਰਿੱਲ ਦੇ ਅਗਲੇ ਬੰਨੇ ਜਿਹੜੀ ਆ ਲੱਕੜ ਇਹਨੇ ਫੜੀ ਹੋਈ ਆ, ਇਹਨੂੰ ਬੇਲ ਕਹਿੰਦੇ ਆ। ਤੇ ਇਵੇਂ ਹਲ ਦਾ ਫਾਲਾ ਹੁੰਦਾ ਪਿੱਛੇ, ਤੇ ਉਹਦੀ ਬੇਲ ਜਿਹੜੀ ਆ ਉਹ ਅੱਗੇ ਪੰਜਾਲੀ ਦੇ ਵਿੱਚ ਫਸਾ ਕੇ ਤੇ ਉਹਨੂੰ ਬੰਨ੍ਹ ਦਿੱਤਾ ਜਾਂਦਾ ਰੱਸਿਆਂ ਦੇ ਨਾਲ। ਲਓ ਜੀ, ਇਹ ਸੁਹਾਗਾ ਹੈ, ਛੋਟਾ ਸੁਹਾਗਾ ਜਿਹੜਾ ਹੈਗਾ ਉਹ ਬਲਦਾਂ ਦੇ ਪਿੱਛੇ ਪਾ ਕੇ ਕਿਸਾਨ ਜਿਹੜੇ ਆ ਉਹ ਸੁਹਾਗਾ ਫੇਰਦੇ ਹੁੰਦੇ ਸੀ। ਇਹ ਪੰਜਾਲੀ ਬਲਦਾਂ ਨੂੰ ਪਾਈ ਹੋਈ ਆ, ਮੈਂ ਅਗਲੇ ਸਿਰੇ ਤੋਂ ਵੀ ਦਿਖਾਵਾਂਗਾ। ਤੇ ਇਹ ਹੁਣ ਰੱਸੇ ਪਾ ਕੇ ਦੋ ਕੰਨੀਆਂ ਤੇ ਸੁਹਾਗੇ ਤੇ ਆਹ ਦੇਖੋ ਇੰਜ ਰੱਸੇ ਪਾ ਕੇ ਇਹਨੂੰ ਬੰਨ੍ਹ ਦਿੱਤਾ ਜਾਂਦਾ ਸੀਗਾ। ਇਹ ਵਲ ਜਾਨੀ ਬਰਾਬਰ ਕਰਨ ਵਾਸਤੇ ਇਹ ਵਲ ਦਿੰਦੇ ਸੀ ਵੀ ਦੋਵੇਂ ਰੱਸੇ ਜਿਹੜੇ ਉਹ ਪ੍ਰੋਪਰ ਬਰਾਬਰ ਹੋ ਜਾਣ, ਤਾਂ ਕਿ ਵੱਧ ਘਾਟ ਜਿਹੜੀ ਹੈ ਨਾ ਉਹ ਨਾ ਹੋਵੇ। ਤਾਂ ਇਹ ਰੱਸੇ ਬਰਾਬਰ ਕਰਕੇ ਤੇ ਇਹ ਹੁਣ ਫੇਰ ਦੇਗਾ ਸੁਹਾਗਾ ਜਿਹੜੇ ਥਾਂ ਦੇ ਵਿੱਚ ਇਹਨੇ ਕਣਕ ਕੇਰੀ ਸੀ। ਤੇ ਆਜੋ ਤੁਸੀਂ ਅੱਗੇ ਦੇਖੋ, ਅੱਗੇ ਇਸ ਕਿਸਾਨ ਨਾਲ ਗੱਲ ਵੀ ਕਰਾਵਾਂਗੇ ਤੇ ਪੁੱਛਾਂਗੇ ਇਹਨੂੰ ਕਿ ਇੱਕ ਦਿਨ ਵਿੱਚ ਇਹਦੇ ਬਲਦ ਕਿੰਨੀ ਥਾਂ ਵਾਹ ਦਿੰਦੇ ਨੇ ਤੇ ਬਲਦਾਂ ਨੂੰ ਖਵਾਉਂਦਾ ਕੀ ਆ। ਉਹ ਸਾਰੀਆਂ ਗੱਲਾਂ ਅਖੀਰ ਤੇ ਹੋਣਗੀਆਂ। ਨਾਲ ਨਾਲ ਜੁੜੇ ਰਿਹਾ ਕਰੋ ਤੇ ਸ਼ੇਅਰ ਕਰਦੇ ਰਿਹਾ ਕਰੋ ਮਿੱਤਰੋ। ਕਿੰਨੀਆਂ ਸੋਹਣੀਆਂ ਚੀਜ਼ਾਂ ਉਸ ਪੁਰਾਤਨ ਪੰਜਾਬ ਦੀਆਂ, ਉਹਨਾਂ ਬਜ਼ੁਰਗਾਂ ਦੀਆਂ ਗੱਲਾਂ ਤੁਹਾਡੇ ਨਾਲ ਮੈਂ ਕਰਵਾਉਣਾ ਵਾ। ਹਖਾਰ ਹੋ ਗਈ ਕਰਮਾਂ ਵਾਲਿਆ। ਕਿਸਾਨ ਹੁਣ ਜਿਹੜੀ ਕਣਕ ਬੀਜੀ ਸੀ ਉਹਦੇ ਉੱਤੇ ਸੁਹਾਗਾ ਮਾਰ ਰਿਹਾ ਤੇ ਉਹਦੇ ਨਾਲ ਜਿਹੜੀ ਆ ਬਲਦਾਂ ਦੀ ਬੋਲੀ ਆ ਜਿਹਦੇ ਨਾਲ ਇਹਨਾਂ ਨੂੰ ਅੱਗੇ ਪਿੱਛੇ ਕਰਦੇ ਆ, ਉਹ ਨਾਲ ਨਾਲ ਉਹ ਬੋਲੀ ਬੋਲਦੇ ਆ। ਤਹਾਂ ਬੰਨੇ ਤੈਨੂੰ ਅੱਲਾ ਦਾ ਆਸਰਾ। ਤਹਾਂ ਦੇਖੋ ਕਿਵੇਂ ਕਿਸਾਨ ਦੀ ਬੋਲੀ ਜਿਹੜੀ ਆ ਉਹ ਪਸ਼ੂ ਸਮਝ ਜਾਂਦੇ ਆ। ਹਟ ਰੇ ਹਟ ਪੁੱਤ ਹਟ। ਜਿਵੇਂ ਕਹਿੰਦੇ ਨਾ, ਅੱਜ ਰੋ ਰਿਹਾ ਪੰਜਾਬ ਧਾਹਾਂ ਮਾਰ ਬੇਲੀਆ, ਮੁੱਕ ਗਈ ਤਰਿੰਜਣਾ ਚੋਂ ਚਰਖੇ ਦੀ ਘੂਕ, ਉਵੇਂ ਮੁੱਕੀ ਜਾਂਦਾ ਦਿਲਾਂ ਚੋਂ ਪਿਆਰ ਬੇਲੀਆ। ਸਾਈਡ ਤੇ ਹੋ ਜਾ, ਸਾਈਡ ਤੇ। ਪਸ਼ੂਆਂ ਦੇ ਨਾਲ ਜਿਹੜੀ ਵਾਹੀ ਆ ਹਟ ਹਟ ਉਰੇ ਪੁੱਤ ਕਿੰਨੀ ਔਖੀ ਹੁੰਦੀ ਸੀ। ਕਿਸ ਤਰੀਕੇ ਦੇ ਨਾਲ ਕਿਸਾਨ ਸਵੇਰੇ ਉੱਠ ਕੇ ਜਾ ਕੇ ਬਲਦਾਂ ਨਾਲ ਉਰੇ ਰੱਖ, ਤੈਨੂੰ ਖੈਰ ਹੋ ਗਈ ਸੋਹਣੇ ਲਾਲ ਨੂੰ। ਉਸ ਤੋਂ ਬਾਅਦ ਪਾਣੀ ਦੇ ਕੋਈ ਪ੍ਰਬੰਧ ਨਹੀਂ ਸੀ ਹੁੰਦੇ, ਜਾਂ ਬਰਸਾਤਾਂ ਤੇ ਆਸਰਾ ਹੁੰਦਾ ਸੀ ਤੇ ਜਾਂ ਖੂਹਾਂ ਦਾ ਆਸਰਾ ਕਿਸਾਨੀ ਨੂੰ ਹੁੰਦਾ ਸੀਗਾ। ਅੱਜ ਕੱਲ੍ਹ ਮੋਟਰਾਂ ਵੀ ਆ ਗਈਆਂ, ਟਰੈਕਟਰ ਵੀ ਆ ਗਏ, ਕਿਸਾਨੀ ਸੌਖੀ ਹੋ ਗਈ ਆ। ਇਹ ਪੁਰਾਣੀ ਕਿਸਾਨੀ ਦਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੁਰਾਣੇ ਕਿਸਾਨ ਜਿਹੜੇ ਆ ਉਹ ਕਿੰਨੀ ਮਿਹਨਤ ਕਰਦੇ ਹੁੰਦੇ ਸੀਗੇ ਤੇ ਕਿੰਨੀ ਮਿਹਨਤ ਕਰਨ ਤੋਂ ਬਾਅਦ ਰੋਟੀ ਉਹਨਾਂ ਦੇ ਬੱਚਿਆਂ ਨੂੰ ਨਸੀਬ ਹੁੰਦੀ ਸੀ। ਤਾਂ ਰੱਖ ਲਾ, ਤੈਨੂੰ ਅੱਲਾ ਦਾ ਆਸਰਾ। ਤਹਾਂ ਤੱਤਾ ਬੰਨੇ। ਸੋ ਇਹ ਆ ਉਹ ਪੁਰਾਣੀ ਖੇਤੀ ਕਰਨ ਦੇ ਤਰੀਕੇ ਜਿਹੜੇ ਤੁਹਾਨੂੰ ਅਸੀਂ ਦਿਖਾਏ ਆ। ਮੈਨੂੰ ਲੱਗਦਾ ਕਿ ਸਾਡਾ ਤੁਹਾਨੂੰ ਬਹੁਤ ਚੰਗਾ ਲੱਗਾ ਹੋਊਗਾ ਤੇ ਤੁਸੀਂ ਇਸ ਨੂੰ ਪੂਰਾ ਇੰਜੋਏ ਕੀਤਾ ਹੋਊਗਾ ਤੇ ਬੱਚਿਆਂ ਨੂੰ ਵੀ ਪਤਾ ਲੱਗਾ ਹੋਊਗਾ ਕਿ ਕਿਸਾਨ ਜਿਹੜੇ ਆ ਉਹ ਕਿਸ ਤਰੀਕੇ ਦੇ ਨਾਲ ਪੁਰਾਣੇ ਸਮਿਆਂ ਦੇ ਵਿੱਚ ਖੇਤੀ ਕਰਦੇ ਸੀ, ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ, ਤੇ ਕਿਵੇਂ ਉਹ ਕਣਕਾਂ ਬੀਜਦੇ ਸੀਗੇ। ਤੈਨੂੰ ਕਰਮਾਂ ਵਾਲਿਆ ਖੈਰ ਹੋ ਗਈ ਉਰੇ। ਕੱਲੀ ਕਣਕ ਹੀ ਨਹੀਂ, ਜਦੋਂ ਕਿਤੇ ਝੋਨੇ ਦੀ ਫਸਲ ਜਦੋਂ ਬੀਜੀ ਜਾਂਦੀ ਸੀ ਉਦੋਂ ਜਿਹੜਾ ਰਫੱਡ ਮਾਰੀਦਾ ਸੀ, ਕੱਦੂ ਕਰੀਦਾ ਸੀ, ਉਹ ਵੀ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਹੀ ਕਿਸਾਨ ਸੁਹਾਗਾ ਉਹਦੇ ਚ ਮਾਰਦੇ ਸੀ, ਹਲ ਮਾਰਦੇ ਸੀਗੇ। ਤੇ ਅੱਜ ਕਣਕ ਦੀ ਬਿਜਾਈ ਆ, ਸੋ ਤੁਸੀਂ ਦੇਖਿਆ ਕਰਮਾਂ ਵਾਲਿਆ। ਤਹਾਂ ਉਹਨੇ ਆਪਣਾ ਸੁਹਾਗਾ ਜਿਹੜਾ ਉਹ ਫਾਈਨਲ ਕਰ ਲਿਆ। ਆ ਜਾ ਉਰੇ। ਕਿੰਨੇ ਸਬਰ ਦੇ ਨਾਲ ਦੇਖੋ ਤੁਸੀਂ, ਪਸ਼ੂ ਜਿਹੜੇ ਆ ਉਹਨਾਂ ਨੂੰ ਪਤਾ ਹੈ ਕਿ ਸਾਰਾ ਕੰਮ ਮੁਕਾ ਕੇ ਹੀ ਸਾਨੂੰ ਜਿਹੜਾ ਹੈਗਾ ਵੇਲ ਮਿਲਣੀ ਆ, ਛੁੱਟੀ ਮਿਲਣੀ ਆ। ਤਾਂ ਇਹ ਕਿਸਾਨ ਜਿਹੜੇ ਆ ਇੱਕ ਵੱਖਰੀ ਕਿਸਮ ਦੀ ਖੁਰਾਕ ਵੀ ਇਹਨਾਂ ਨੂੰ ਦਿੰਦੇ ਆ। ਜਿਵੇਂ ਜਿਵੇਂ ਮੌਸਮ ਬਦਲਦਾ ਉਵੇਂ ਉਵੇਂ ਇਹਨਾਂ ਬਲਦਾਂ ਨੂੰ ਤੇਲ ਜਾਂ ਹੋਰ ਵੱਖਰੀਆਂ ਵੱਖਰੀਆਂ ਕੌੜੀਆਂ ਕਸੈਲੀਆਂ ਚੀਜ਼ਾਂ ਵੀ ਦਿੰਦੇ ਆ ਤਾਂ ਕਿ ਇਹਨਾਂ 'ਚ ਤਾਕਤ ਬਣੀ ਰਵੇ। ਹੁਣ ਕਰਦੇ ਕਿਸਾਨ ਨਾਲ ਗੱਲ ਤੇ ਆਜੋ ਸੁਣੋ ਤੁਸੀਂ ਕਿਸਾਨ ਕੀ ਕਹਿੰਦਾ, ਕਿੰਨੀ ਇਹਨਾਂ ਤੋਂ ਆਮਦਨ ਆ ਤੇ ਕਿੰਨੀ ਪੈਲੀ ਵਾਹੁੰਦਾ। ਆਜੋ ਸੁਣੋ। 45। ਅੱਛਾ, ਤੇ ਇਹਦੇ ਸਾਈਡਾਂ ਤੇ ਕਿੱਲੀਆਂ ਹੀ ਠੋਕੀਆਂ ਉਹਨਾਂ ਨੂੰ ਅਰਲੀਆਂ। ਅਰਲੀ ਕਹਿੰਦੇ ਜੀ? ਹਾਂਜੀ। ਅੱਛਾ ਅੱਛਾ, ਚਲੋ ਲਾ ਬਸ ਖੋਲ ਲਓ ਤੁਸੀਂ। ਅੱਲਾ ਵਾਰਸ। ਤੇ ਸਾਰੇ ਦਿਨ ਚ ਕਿਸਾਨ ਜੇ ਹਲ ਵਾਵੇ ਤੇ ਕਿੰਨੀ ਪੈਲੀ ਵਾਹ ਲੈਂਦਾ? ਡਰਿਲ ਦਾ ਕਿ ਜਾਂ ਆਪਣਾ ਇਕੱਲਾ ਹਲ ਕਿੱਲਾ ਬਾਲ ਲੈਂਦਾ ਬੰਦਾ। 1 ਕਿੱਲਾ ਵਗ ਜਾਂਦਾ? ਹਾਂਜੀ, ਕਿੱਲਾ ਬਾਹ ਕੇ ਸੁਹਾਗ ਲੈਂਦਾ। ਤੇ ਪਸ਼ੂ ਥੱਕਦੇ ਨਹੀਂ ਜੀ? ਥੱਕਦੇ ਇਹਨਾਂ ਗੁਜਾਬ ਵੀ ਪੂਰੀ ਦੇਣੀ ਪੈਂਦੀ ਹੈ ਨਾ। ਅੱਛਾ ਜੀ। ਹਾਂਜੀ।
ਤੇ ਖੁਰਾਕ ਦੂਜੇ ਪਸ਼ੂਆਂ ਨੂੰ ਵੱਖਰੀ ਦਿੰਦੇ ਹੋ? ਹਾਂਜੀ, ਇਹਨਾਂ ਨੂੰ ਇਹ ਆਪਣਾ ਘੇ ਦੇਈਦਾ, ਵਿੱਚ ਹਾਲੋਂ ਪਾ ਕੇ ਤੇ ਕਾੜ ਕੇ ਗੁੜ ਪਾ ਕੇ ਦੇਈਦਾ। ਅੱਛਾ, ਹਾਂਜੀ, ਇਹ ਦੂਜੇ ਪਸ਼ੂਆਂ ਨੂੰ ਵੱਖਰਾ ਦਿੰਦੇ ਹੋ ਰਸਮ? ਹਾਂ, ਜੋ ਉਹਨਾਂ ਨੂੰ ਦੂਸਰਾ ਉਹਦੀ ਮੰਮਣੀ ਹੁੰਦੀ ਆ ਜਾਂ ਆਪਣਾ ਖਾਲ ਬੰਡਾ ਜੇ ਉਹ। ਤੇ ਤੁਸੀਂ ਇਹਨਾਂ ਨਾਲ ਕਿੰਨੀ ਥਾਂ ਵਾਹੁੰਦੇ ਹੋ ਹਰ ਸਾਲ? ਹਰ ਸਾਲ ਤਾਂ ਮਾਸ਼ਾਅੱਲਾ ਇਹਨਾਂ ਦਾ ਅਸੀਂ ਤਾਂ ਕਿੱਲਿਆਂ ਦੇ ਕਿੱਲੇ ਘੇਰ ਲਈ ਦੇ ਕਣਕ ਦੇ। ਅੱਛਾ ਜੀ। ਅੱਜ ਵੀ 6-7 ਕਨਾਲ ਥਾਂ ਘੇਰਿਆ, ਉਹਦਾ ਕਿੱਲਾ ਵੀ ਘੇਰ ਲਈਦਾ, 2 ਕਿੱਲੇ ਵੀ ਕੱਢ ਲਈਦੇ ਇੱਕ ਜਗ੍ਹਾ ਹੋਵੇ ਤਾਂ। ਅੱਛਾ, ਕਿਰਾਏ ਤੇ ਕਰਦੇ ਹੋ ਕਿ ਆਪਦੀ ਵਾਹੁੰਦੇ ਹੋ? ਆਪਣੀ ਵੀ ਵਾਹੁੰਦੇ ਆ ਤੇ ਕਿਰਾਏ ਤੇ ਵੀ ਕਰਦੇ ਆ। ਕਿਰਾਇਆ ਕੀ ਰੇਟ ਲੈਂਦੇ ਹੋ ਕਿੱਲਾ ਜੇ ਵਾਹੁੰਦੇ ਹੋ ਤਾਂ ਬੀਜਦੇ ਹੋ ਤਾਂ? ਕਿੱਲੇ ਦੀ 1000 ਰੁਪਇਆ, ਆਪਣਾ ਵਿਗੇ ਦੀ 1000 ਰੁਪਇਆ ਚੱਲਦੀ ਹੈ, ਟਰੈਕਟਰ ਵਾਲੀ ਵਾਹੀ ਆ। ਵਾਹੀ ਹਾਂਜੀ, ਤੇ ਬਿਜਾਈ? ਬਿਜਾਈ ਜਿਹੜੀ ਇਹਦੀ ਹੈਗੀ ਆ ਆਪਣਾ 3000 ਰੁਪਇਆ। 3000? 3000 ਕਿੱਲੇ ਦਾ। ਅੱਛਾ ਅੱਛਾ ਬਮਾਏ ਸੁਹਾਗਾ ਵਿੱਚ ਹੀ। ਅੱਛਾ, ਨਾਲ ਕਿਰਾਇਆ ਵੀ ਕਰ ਲੈਂਦੇ ਹੋ? ਨਾਲ ਕਿਰਾਏ ਦਾ, ਆ ਵੀ ਕਿਰਾਏ ਦਾ ਕੀਤਾ। ਅੱਛਾ, ਇਹ ਵੀ ਕਿਰਾਏ ਦਾ ਸੀ? ਇਹ ਵੀ ਕਿਰਾਏ ਦਾ ਕੀਤਾ। ਚਲੋ ਠੀਕ ਹੈ ਜੀ, ਥੈਂਕ ਯੂ। ਤੇ ਆਪਣੀ ਜਾਤੀ ਜ਼ਮੀਨ ਕੋਈ ਨਹੀਂ ਹੈਗੀ, ਅੱਛਾ ਅੱਛਾ, ਮਿਹਨਤ ਆਪਣੀ ਕਰਦੇ ਪਏ। ਮਿਹਨਤ ਕਰਦੇ ਹੋ ਤੁਸੀਂ? ਮਿਹਨਤ ਕਰਦੇ ਪਏ। ਚਲੋ ਵਧੀਆ। ਟਰੈਕਟਰ ਆ ਗਏ ਤੇ ਟਰੈਕਟਰਾਂ ਨਾਲ ਤੁਹਾਨੂੰ ਫਰਕ ਨਹੀਂ ਪਿਆ? ਫਿਰ ਟਰੈਕਟਰ ਆਪਦਾ ਕੰਮ ਕਰਨ ਲੱਗ ਗਏ ਤੇ ਇਹਨਾਂ ਨੂੰ ਕੰਮ ਘੱਟ ਨਹੀਂ ਗਿਆ ਇਹਨਾਂ ਦਾ? ਇਹਨਾਂ ਦਾ ਕੰਮ ਬਹੁਤ ਆ ਜੇ ਕਰਨਾ ਹੋਵੇ ਤਾਂ, ਅੱਛਾ। ਮੁੱਕਦਾ ਹੀ ਨਹੀਂ। ਲੋਕੀ ਇੱਥੇ ਜਰਾ ਪੈਸੇ ਤੋਂ ਥੋੜੇ ਜਿਹੇ ਨਾ ਫਿਰ ਜਿਹੜੇ ਉਨੇ ਲਵਾਉਂਦੇ ਜਿੰਨੇ ਮਾਂ ਜਿਹੜੇ ਡਰੇਲ ਦੇ ਹੁੰਦੇ ਆ। ਅੱਛਾ ਜੀ। ਉਹ ਇਸ ਕਰਕੇ ਥੋੜਾ ਜਿਹਾ ਕੰਮ ਘਟਾਇਆ ਹੈ। ਜਿਹੜਾ ਪੈਸੇ ਦੇਵੇ ਨਗਦ ਉਹਦਾ ਕਰ ਦੀਦਾ। ਉਹ ਕੁਛ ਨਹੀਂ ਚੱਲਦਾ ਬੰਦਾ। ਕਦੀ ਕਿਸਾਨ ਨੂੰ ਤੁਸੀਂ ਆਪਦੇ ਜਾਨਵਰਾਂ ਦੇ ਨਾਲ ਗੱਲਾਂ ਕਰਦੇ ਸੁਣਿਆ? ਜੇ ਨਹੀਂ ਸੁਣਿਆ ਤਾਂ ਅੱਜ ਸੁਣ ਲਓ। ਦੇਖੋ ਕਿਸਾਨ ਕਿਵੇਂ ਆਪਣੇ ਬਲਦਾਂ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦਾ ਹੈ। ਤੱਤਾ ਤੱਤਾ, ਪੈਰ ਪੈਰ, ਉੱਪਰ ਉੱਪਰ, ਹੇਠਾਂ ਹੇਠਾਂ, ਇਹ ਕਿਵੇਂ ਗੱਲਾਂ ਕਰਦਾ ਤੇ ਕਿਵੇਂ ਸਮਝਦੇ ਨੇ, ਦੇਖੋ ਸਾਰੀ ਸਟੋਰੀ। ਲੈਲਪੁਰ ਦਾ ਨਾਂ ਜੱਗੇ ਜੱਟ ਨਾਲ ਜੁੜਿਆ, ਜੱਗੇ ਮਾਰਿਆ ਲੈਲਪੁਰ ਡਾਕਾ। ਅੱਜ ਤੁਹਾਨੂੰ ਫਿਰ ਲੈਲਪੁਰ ਲੈ ਕੇ ਆਏ ਆ। ਲਹਿੰਦੇ ਪੰਜਾਬ ਦੇ ਲੈਲਪੁਰ ਦਾ ਇਹ ਪਿੰਡ ਆ ਚੀਚਾ। ਚੀਚਾ 254। ਚੀਚਾ ਪਿੰਡ ਫੈਸਲਾਬਾਦੋਂ ਤੁਰੀਏ ਤਾਂ ਉਕਾੜੇ ਤੇ ਸਮੁੰਦਰੀ ਨੂੰ ਜਿਹੜੀ ਸੜਕ ਜਾਂਦੀ ਆ ਉਹਦੇ ਬਿਲਕੁਲ ਉੱਪਰ ਆ। ਤਾਂ ਇਸ ਪਿੰਡ ਦੇ ਵਿੱਚ ਆਪਾਂ ਇਸ ਕਿਸਾਨ ਦੇ ਨਾਲ ਕਰਾਂਗੇ ਗੱਲਾਂ ਬਾਤਾਂ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਕਿਵੇਂ ਹੁੰਦੀ ਸੀ ਪੁਰਾਣੀ ਖੇਤੀ। ਨਾਲੇ ਕਣਕ ਬੀਜਾਂਗੇ ਤੇ ਫਿਰ ਮਾਰਾਂਗੇ ਸੁਹਾਗਾ। ਆਜੋ ਮੇਰੇ ਨਾਲ। ਸੁਣ ਕੁੱਕੜ ਦੀ ਬਾਂਗ ਨੂੰ ਜਾਗ ਪਏ ਕਿਸਾਨ, ਹੱਥੀਂ ਦੰਦਲ ਦਾਤੀਆਂ ਖੇਤਾਂ ਦੇ ਵੱਲ ਜਾਣ। ਚਿੜੀ ਚੂਕਦੀ ਟਹਿਣੀਏ ਨੈਣਾ ਵਿੱਚ ਖੁਮਾਰ, ਸਾਂ ਸਾਂ ਕਰਦੀ ਸਿਰਾਂ ਤੋਂ ਉੱਡ ਜਾਂਦੀ ਕੋਈ ਡਾਰ। ਅੱਜ ਦੇ ਤਕਨੀਕੀ ਯੁੱਗ ਦੇ ਵਿੱਚ ਕਿਸਾਨ ਟਰੈਕਟਰ ਲੈ ਕੇ ਸੈਂਕੜੇ ਏਕੜ ਪੈਲੀ ਵਾਹ ਕੇ ਸ਼ਾਮ ਨੂੰ ਘਰੇ ਆ ਜਾਂਦਾ ਹੈ। ਪਰ ਉਦੋਂ ਇੱਕ ਹੀ ਹਲ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਸਾਂ ਅੱਧਾ ਕਿੱਲਾ ਜ਼ਮੀਨ ਵਾਹੀ ਜਾਂਦੀ ਸੀ। ਆਜੋ ਦੇਖੋ ਤੁਸੀਂ ਕਿੰਨੇ ਪਿਆਰ ਦੇ ਨਾਲ ਕਿਸਾਨ ਬਲਦਾਂ ਨਾਲ ਗੱਲਾਂ ਕਰਦਾ। ਕਣਕ ਬੀਜਣ ਲਈ ਜ਼ਮੀਨ ਪਹਿਲਾਂ ਤਿਆਰ ਕੀਤੀ ਹੋਈ ਆ। ਤਾਂ ਡਰਿੱਲ ਦੇ ਨਾਲ 4 ਪੋਰੀਆਂ ਨੇ, 4 ਓਰਾਂ ਨੇ ਡਰਿੱਲ ਦੀਆਂ, ਉਹਦੇ ਨਾਲ ਕਣਕ ਬੀਜਦਾ ਪਿਆ ਵਾ। ਦੇਖੋ ਸਾਡੇ ਇਹ ਚੀਜ਼ਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ ਕਿਤੇ ਵੀ ਸਾਨੂੰ ਇਹ ਦੇਖਣ ਲਈ ਨਹੀਂ ਮਿਲਦਾ ਕਿ ਬਲਦਾਂ ਨਾਲ ਖੇਤੀ ਅੱਜ ਵੀ ਹੁੰਦੀ ਹੋਵੇ। ਤਾਂ ਡਰਿੱਲ ਤੋਂ ਬਾਅਦ ਕਣਕ ਕੇਰਨ ਤੋਂ ਬਾਅਦ ਸੁਹਾਗਾ ਫੇਰਿਆ ਜਾਊਗਾ। ਬਲਦਾਂ ਦੀ ਵਾਹੀ ਜਿਹੜੀ ਆ ਉਹ ਕਿੰਨੀ ਔਖੀ ਹੁੰਦੀ ਆ। ਜਿੱਥੇ ਪਸ਼ੂ ਔਖੇ ਹੁੰਦੇ ਉੱਥੇ ਨਾਲ ਕਿਸਾਨ ਨੂੰ ਵੀ ਜਿਹੜਾ ਹੈਗਾ ਪੂਰੀ ਮੁਸ਼ੱਕਤ ਕਰਨੀ ਪੈਂਦੀ ਆ। ਇਹ ਡਰਿੱਲ ਦੇ ਨਾਲ ਕਣਕ ਦੀ ਬਿਜਾਈ ਹੋ ਰਹੀ ਆ ਤੇ ਇਹ ਪਹਿਲਾਂ ਇਸੇ ਤਰੀਕੇ ਦੇ ਨਾਲ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ। ਤੇ ਜਿਹੜੇ ਕਿਸਾਨ ਆ ਉਹ ਸਵੇਰੇ ਤੜਕੇ ਉੱਠ ਕੇ ਕੁੱਕੜ ਦੀ ਬਾਂਗ ਦੇ ਨਾਲ ਕਿਸਾਨ ਉੱਠਦਾ ਸੀਗਾ ਤੇ ਆਪਣੇ ਖੇਤਾਂ 'ਚ ਜਾ ਕੇ ਵਾਹੀ ਕਰਦਾ ਸੀਗਾ। ਸੋ ਇਹ ਵੇਖੋ ਤੁਸੀਂ ਅੱਜ ਵੀ ਬੜੇ ਸਮਿਆਂ ਬਾਅਦ ਅੱਜ ਡਰਿੱਲ ਵੇਖਣ ਨੂੰ ਮਿਲੀ ਹੈ ਕਿ ਡਰਿੱਲ ਦੇ ਨਾਲ ਉਹ ਵੀ ਪਸ਼ੂਆਂ ਦੇ ਨਾਲ ਜਿਹੜੀ ਹੈਗੀ ਆ ਖੇਤੀ ਉਹ ਕਿਸਾਨ ਕਰ ਰਹੇ ਆ। ਕਿਸਾਨ ਆਪਣੇ ਪਸ਼ੂਆਂ ਦੇ ਨਾਲ ਜਿਹੜੀਆਂ ਗੱਲਾਂ ਕਰ ਰਿਹਾ, ਜਿਹੜਾ ਉਹਨਾਂ ਨੂੰ ਇਸ਼ਾਰੇ ਕਰ ਰਿਹਾ, ਇਹ ਰਮਜ਼ਾਂ ਜਿਹੜੀਆਂ ਕਿਸਾਨ ਦੀਆਂ ਸਿਰਫ ਉਹਦੇ ਪਸ਼ੂ ਸਮਝ ਸਕਦੇ ਆ। ਜਿਵੇਂ ਤੱਤਾ ਤੱਤਾ, ਪੈਰ ਪੈਰ, ਹੇਠਾਂ ਹੇਠਾਂ ਕਹੀ ਜਾਂਦਾ, ਕਦੀ ਕਹਿੰਦਾ ਉੱਪਰ ਚੱਲ, ਵੱਟ ਵਾਲੇ ਪਾਸੇ ਨਹੀਂ ਜਾਣਾ, ਵੱਟ ਤੋਂ ਥੱਲੇ ਕਿਵੇਂ ਰਹਿਣਾ, ਸਿੱਧਾ ਤੁਰਨਾ। ਠੀਕ ਹੈ ਜੀ। ਉੱਪਰਲੇ ਦੇ ਇਸ਼ਾਰੇ ਵੱਖਰੇ ਆ, ਹੇਠਲੇ ਬਲਦ ਯਾਨੀ ਖੱਬੇ ਪਾਸੇ ਵਾਲੇ ਦੇ ਵੱਖਰੇ ਆ, ਸੱਜੇ ਪਾਸੇ ਵਾਲੇ ਦੇ ਇਸ਼ਾਰੇ ਵੱਖਰੇ ਆ। ਜਦੋਂ ਉਹਨੂੰ ਇਸ਼ਾਰਾ ਕਰਦਾ ਤਾਂ ਉਹ ਬਲਦ ਆਪਦੇ ਵਾਲੇ ਪਾਸੇ ਖਿੱਚਦਾ, ਜਦੋਂ ਹੇਠਲੇ ਨੂੰ ਇਸ਼ਾਰਾ ਕਰਦਾ ਤਾਂ ਹੇਠਲਾ ਬਲਦ ਆਪਦੇ ਵਾਲੇ ਪਾਸੇ ਖਿੱਚਦਾ ਤੇ ਪਰਲਾ ਘੁੰਮ ਕੇ ਗੇੜਾ ਲੈ ਆਉਂਦਾ। ਪਰਲੇ ਬਲਦ ਨੂੰ ਉੱਪਰ ਵਾਲਾ, ਉੱਤੇ ਵਾਲਾ ਬਲਦ ਕਹਿੰਦੇ। ਜਿਹੜਾ ਤਗੜਾ ਬਲਦ ਹੁੰਦਾ ਜਾਂ ਸਿਆਣਾ ਬਲਦ ਹੁੰਦਾ ਉਹਨੂੰ ਉੱਤੇ ਵਾਲੇ ਪਾਸੇ ਲਾਉਂਦੇ ਆ
ਕਿਉਂਕਿ ਗੇੜਾ ਖੱਬੇ ਪਾਸੇ ਨੂੰ ਮੁੜਨਾ ਹੁੰਦਾ। ਇਸ ਕਰਕੇ ਸੱਜੇ ਪਾਸੇ ਜਿਹੜਾ ਬਲਦ ਲੱਗਦਾ ਉਹ ਤਗੜਾ ਬਲਦ ਜਿਹੜਾ ਹੁੰਦਾ ਜ਼ੋਰ 'ਚ ਉਹਨੂੰ ਲਾਉਂਦੇ ਆ, ਉਹਦਾ ਜ਼ੋਰ ਜ਼ਿਆਦਾ ਲੱਗਦਾ। ਜਦੋਂ ਉੱਤੋਂ ਦੀ ਘੁੰਮ ਕੇ ਆਉਂਦਾ ਉਹਨੂੰ ਘੇਰਾ ਵੀ ਜ਼ਿਆਦਾ ਪੈਂਦਾ, ਕਿਉਂਕਿ ਹੇਠਲੇ ਨੇ ਨਾਲ ਹੀ ਮੁੜ ਪੈਣਾ, ਉੱਪਰਲੇ ਨੇ ਉੱਪਰ ਦੀ ਘੁੰਮ ਕੇ ਉਹਨੂੰ ਘੇਰਾ ਵੀ ਜ਼ਿਆਦਾ ਪੈਣਾ। ਸੋ ਇਹ ਕਈ ਤਰ੍ਹਾਂ ਦੀਆਂ ਜਿਹੜੀਆਂ ਹੈਗੇ ਸੀ ਕੰਮਕਾਰ, ਜਾਂ ਕਈ ਤਰ੍ਹਾਂ ਦੇ ਇਹਨਾਂ ਨੂੰ ਪਸ਼ੂਆਂ ਨੂੰ ਬੁਲਾਉਣ ਦੇ, ਪਸ਼ੂਆਂ ਨੂੰ ਸਮਝਾਉਣ ਦੇ ਕਈ ਸ਼ਬਦ ਸੀ ਉਹਨਾਂ ਸਮੇਂ, ਜੋ ਸਾਰੇ ਹੁਣ ਗਵਾਚ ਚੁੱਕੇ ਆ। ਇਹ ਵੀਡੀਓ ਜਿਹੜੀ ਆ ਇਹ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ, ਅਤੇ ਉਹਦੇ ਨਾਲ ਨਾਲ ਬਜ਼ੁਰਗਾਂ ਨੂੰ ਵੀ ਦਿਖਾਇਓ। ਆਪਦਾ ਪੁਰਾਣਾ ਪੰਜਾਬ ਦੇਖ ਕੇ ਉਹ ਖੁਸ਼ ਹੋਣਗੇ, ਤੇ ਅੱਗੇ ਵੀ ਨਾਲ ਤੁਸੀਂ ਦੇਖੀ ਜਾਓ। ਅਖੀਰ ਤੇ ਆਪਾਂ ਇਸ ਵੀਰ ਨਾਲ ਗੱਲ ਵੀ ਕਰਾਂਗੇ ਕਿ ਇਹ ਦਿਹਾੜੀ 'ਚ ਕਿੰਨੀ ਪੈਲੀ ਵਾਹ ਲੈਂਦਾ, ਤਾਂ ਕੀ ਇਹ ਕਿਰਾਇਆ ਵੀ ਕਰਦਾ, ਜੇ ਕਿਰਾਇਆ ਕਰਦਾ ਹੈ ਤੇ ਉਹ ਕਿੰਨਾ ਆ, ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਬਸ ਤੁਸੀਂ ਮੇਰੇ ਨਾਲ ਜੁੜੇ ਰਹੋ ਅਖੀਰ ਤੱਕ। ਆ ਜਾਓ। ਆ ਜਿਵੇਂ ਹੁਣ ਦੇ ਤਕਨੀਕੀ ਯੁੱਗ ਦੇ ਵਿੱਚ ਡਰਿੱਲ ਨੂੰ ਉੱਚਾ ਨੀਵਾਂ ਕੀਤਾ ਜਾਂਦਾ ਹੈ, ਉਵੇਂ ਇਹ ਜਿਹੜੀਆਂ ਡਰਿੱਲਾਂ ਹੈ ਇਹਨਾਂ ਨੂੰ ਵੀ ਉੱਚਾ ਨੀਵਾਂ ਕਰਨ ਦੀ ਤਕਨੀਕ ਸੀ। ਕਿੰਨਾ ਕੁ ਫਾਲਾ ਤੁਸੀਂ ਥੱਲੇ, ਕਿੰਨੀ ਡੂੰਘੀ ਕਣਕ ਕੇਰਨੀ ਆ, ਕਿੰਨੀ ਉੱਚੀ ਰੱਖਣੀ ਆ, ਜ਼ਮੀਨ ਜ਼ਿਆਦਾ ਗਿੱਲੀ ਹੈ ਤਾਂ ਉੱਚੀ ਰੱਖਣੀ ਆ, ਜੇ ਜਵੱਤਰ ਘੱਟ ਆ ਤਾਂ ਡੂੰਘਾ ਫਾਲਾ ਜਾਣਾ ਚਾਹੀਦਾ। ਇਹਦੀ ਸੈਟਿੰਗ ਜਿਹੜੀ ਆ ਉਹ ਵੀ ਦਿੱਤੀ ਹੋਈ ਸੀ। ਲਓ ਜੀ, ਕਿਸਾਨ ਨੇ ਡਰਿੱਲ ਲਈ ਜੇ ਖੋਲ, ਤੇ ਡਰਿੱਲ ਬੰਦ ਕਰਕੇ ਹੁਣ ਇਹਨੇ ਰੇੜੇ ਤੇ ਲੱਦ ਲੈਣੀ ਆ। ਤੇ ਉਧਰੋਂ ਜਿਹੜਾ ਹੈਗਾ ਮਸਜਿਦ ਦੇ ਵਿੱਚੋਂ ਨਮਾਜ਼ ਪੜ੍ਹਨ ਦੀ ਆਵਾਜ਼ ਵੀ ਤੁਹਾਨੂੰ ਮੱਠੀ ਮੱਠੀ ਸੁਣਾਈ ਦਿੰਦੀ ਹੋਵੇਗੀ। ਕਿੰਨਾ ਸੋਹਣਾ ਦ੍ਰਿਸ਼ ਆ ਪੰਜਾਬ ਦਾ। ਕਿਤੇ ਗੁਰਦੁਆਰਿਆਂ 'ਚੋਂ ਸਾਡੇ ਪਾਠੀ ਸਾਹਿਬਾਨ ਬੋਲਦੇ ਨੇ, ਕਿਤੇ ਮੰਦਰਾਂ ਦੀ ਆਵਾਜ਼ ਆਉਂਦੀ ਆ, ਕਿਤੇ ਮਸਜਿਦਾਂ ਦੇ ਵਿੱਚੋਂ ਮੌਲਵੀ ਸਾਹਿਬ ਜਿਹੜਾ ਉਹ ਬੋਲ ਰਹੇ ਹੁੰਦੇ ਨੇ। ਤਾਂ ਇਹਨੇ ਹੁਣ ਰੇੜੇ ਤੇ ਲੱਦ ਲੈਣਾ ਤੇ ਫਿਰ ਪਾ ਲੈਣਾ ਸੁਹਾਗਾ। ਡਰਿੱਲ ਦੇ ਅਗਲੇ ਬੰਨੇ ਜਿਹੜੀ ਆ ਲੱਕੜ ਇਹਨੇ ਫੜੀ ਹੋਈ ਆ, ਇਹਨੂੰ ਬੇਲ ਕਹਿੰਦੇ ਆ। ਤੇ ਇਵੇਂ ਹਲ ਦਾ ਫਾਲਾ ਹੁੰਦਾ ਪਿੱਛੇ, ਤੇ ਉਹਦੀ ਬੇਲ ਜਿਹੜੀ ਆ ਉਹ ਅੱਗੇ ਪੰਜਾਲੀ ਦੇ ਵਿੱਚ ਫਸਾ ਕੇ ਤੇ ਉਹਨੂੰ ਬੰਨ੍ਹ ਦਿੱਤਾ ਜਾਂਦਾ ਰੱਸਿਆਂ ਦੇ ਨਾਲ। ਲਓ ਜੀ, ਇਹ ਸੁਹਾਗਾ ਹੈ, ਛੋਟਾ ਸੁਹਾਗਾ ਜਿਹੜਾ ਹੈਗਾ ਉਹ ਬਲਦਾਂ ਦੇ ਪਿੱਛੇ ਪਾ ਕੇ ਕਿਸਾਨ ਜਿਹੜੇ ਆ ਉਹ ਸੁਹਾਗਾ ਫਿਰਦੇ ਹੁੰਦੇ ਸੀ। ਇਹ ਪੰਜਾਲੀ ਬਲਦਾਂ ਨੂੰ ਪਾਈ ਹੋਈ ਆ, ਮੈਂ ਅਗਲੇ ਸਿਰੇ ਤੋਂ ਵੀ ਦਿਖਾਵਾਂਗਾ। ਤੇ ਇਹ ਹੁਣ ਰੱਸੇ ਪਾ ਕੇ ਦੋ ਕੰਨੀਆਂ ਤੇ ਸੁਹਾਗੇ ਤੇ ਆਹ ਦੇਖੋ ਇੰਝ ਰੱਸੇ ਪਾ ਕੇ ਇਹਨੂੰ ਬੰਨ੍ਹ ਦਿੱਤਾ ਜਾਂਦਾ ਸੀਗਾ। ਇਹ ਵਲ ਜਾਨੀ ਬਰਾਬਰ ਕਰਨ ਵਾਸਤੇ ਵਲ ਦਿੰਦੇ ਸੀ ਵੀ ਦੋਵੇਂ ਰੱਸੇ ਜਿਹੜੇ ਉਹ ਪ੍ਰੋਪਰ ਬਰਾਬਰ ਹੋ ਜਾਣ, ਤਾਂ ਕਿ ਵੱਧ ਘਾਟ ਜਿਹੜੀ ਹੈ ਨਾ ਉਹ ਨਾ ਹੋਵੇ। ਤਾਂ ਇਹ ਰੱਸੇ ਬਰਾਬਰ ਕਰਕੇ ਤੇ ਇਹ ਹੁਣ ਫੇਰ ਦੇਗਾ ਸੁਹਾਗਾ ਜਿਹੜੇ ਥਾਂ ਦੇ ਵਿੱਚ ਇਹਨੇ ਕਣਕ ਕੇਰੀ ਸੀ। ਤੇ ਆ ਜਾਓ ਤੁਸੀਂ ਅੱਗੇ ਦੇਖੋ। ਅੱਗੇ ਇਸ ਕਿਸਾਨ ਨਾਲ ਗੱਲ ਵੀ ਕਰਾਵਾਂਗੇ ਤੇ ਪੁੱਛਾਂਗੇ ਇਹਨੂੰ ਕਿ ਇੱਕ ਦਿਨ ਵਿੱਚ ਇਹਦੇ ਬਲਦ ਕਿੰਨੀ ਥਾਂ ਵਾਹ ਦਿੰਦੇ ਨੇ ਤੇ ਬਲਦਾਂ ਨੂੰ ਖਵਾਉਂਦਾ ਕੀ ਆ। ਉਹ ਸਾਰੀਆਂ ਗੱਲਾਂ ਅਖੀਰ ਤੇ ਹੋਣਗੀਆਂ। ਨਾਲ ਨਾਲ ਜੁੜੇ ਰਿਹਾ ਕਰੋ ਤੇ ਸ਼ੇਅਰ ਕਰਦੇ ਰਿਹਾ ਕਰੋ ਮਿੱਤਰੋ। ਕਿੰਨੀਆਂ ਸੋਹਣੀਆਂ ਚੀਜ਼ਾਂ ਉਸ ਪੁਰਾਤਨ ਪੰਜਾਬ ਦੀਆਂ, ਉਹਨਾਂ ਬਜ਼ੁਰਗਾਂ ਦੀਆਂ ਗੱਲਾਂ ਤੁਹਾਡੇ ਨਾਲ ਮੈਂ ਕਰਵਾਉਣਾ ਵਾ। ਅਖਾਰ ਹੋ ਗਈ ਕਰਮਾਂ ਵਾਲਿਆ। ਕਿਸਾਨ ਹੁਣ ਜਿਹੜੀ ਕਣਕ ਬੀਜੀ ਸੀ ਉਹਦੇ ਉੱਤੇ ਸੁਹਾਗਾ ਮਾਰ ਰਿਹਾ, ਤੇ ਉਹਦੇ ਨਾਲ ਜਿਹੜੀ ਆ ਬਲਦਾਂ ਦੀ ਤੈਨੂੰ ਅੱਲਾ ਬੋਲੀ ਆ ਜਿਹਦੇ ਨਾਲ ਇਹਨਾਂ ਨੂੰ ਅੱਗੇ ਪਿੱਛੇ ਕਰਦੇ ਆ, ਉਹ ਨਾਲ ਨਾਲ ਉਹ ਬੋਲੀ ਵੀ ਬੋਲਦੇ ਆ। ਤਹਾਂ ਬੰਨੇ ਤੈਨੂੰ ਅੱਲਾ ਦਾ ਆਸਰਾ। ਤਹਾਂ ਦੇਖੋ ਕਿਵੇਂ ਕਿਸਾਨ ਦੀ ਬੋਲੀ ਜਿਹੜੀ ਆ ਉਹ ਪਸ਼ੂ ਸਮਝ ਜਾਂਦੇ ਆ। ਹਟ ਰੇ ਹਟ ਪੁੱਤ ਹਟ। ਜਿਵੇਂ ਕਹਿੰਦੇ ਨਾ, ਅੱਜ ਰੋ ਰਿਹਾ ਪੰਜਾਬ ਤਾਹਾਂ ਮਾਰ ਬੇਲੀਆ, ਮੁੱਕ ਗਈ ਤਰਿੰਜਣਾ ਚੋਂ ਚਰਖੇ ਦੀ ਘੂਕ, ਉਵੇਂ ਮੁੱਕੀ ਜਾਂਦਾ ਦਿਲਾਂ ਚੋਂ ਪਿਆਰ ਬੇਲੀਆ। ਸਾਈਡ ਤੇ ਹੋ ਜਾ, ਸਾਈਡ ਤੇ। ਪਸ਼ੂਆਂ ਦੇ ਨਾਲ ਜਿਹੜੀ ਵਾਹੀ ਆ ਕਿੰਨੀ ਔਖੀ ਹੁੰਦੀ ਸੀ। ਕਿਸ ਤਰੀਕੇ ਦੇ ਨਾਲ ਕਿਸਾਨ ਸਵੇਰੇ ਉੱਠ ਕੇ ਜਾ ਕੇ ਬਲਦਾਂ ਨਾਲ ਆਪਣੇ ਰੱਖ ਤੈਨੂੰ ਖੈਰ ਹੋ ਗਈ ਸੋਹਣੇ ਲਾਲ ਨੂੰ ਸੀ। ਉਸ ਤੋਂ ਬਾਅਦ ਪਾਣੀ ਦੇ ਕੋਈ ਪ੍ਰਬੰਧ ਨਹੀਂ ਸੀ ਹੁੰਦੇ, ਜਾਂ ਬਰਸਾਤਾਂ ਤੇ ਆਸਰਾ ਹੁੰਦਾ ਸੀ ਤੇ ਜਾਂ ਖੂਹਾਂ ਦਾ ਆਸਰਾ ਕਿਸਾਨੀ ਨੂੰ ਹੁੰਦਾ ਸੀਗਾ। ਅੱਜ ਕੱਲ੍ਹ ਮੋਟਰਾਂ ਵੀ ਆ ਗਈਆਂ, ਟਰੈਕਟਰ ਵੀ ਆ ਗਏ, ਕਿਸਾਨੀ ਸੌਖੀ ਹੋ ਗਈ ਆ। ਇਹ ਪੁਰਾਣੀ ਕਿਸਾਨੀ ਦਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੁਰਾਣੇ ਕਿਸਾਨ ਜਿਹੜੇ ਆ ਉਹ ਕਿੰਨੀ ਮਿਹਨਤ ਕਰਦੇ ਹੁੰਦੇ ਸੀਗੇ, ਤੇ ਕਿੰਨੀ ਮਿਹਨਤ ਕਰਨ ਤੋਂ ਬਾਅਦ ਰੋਟੀ ਉਹਨਾਂ ਦੇ ਬੱਚਿਆਂ ਨੂੰ ਨਸੀਬ ਹੁੰਦੀ ਸੀ। ਆ ਰੱਖ ਲਾ ਤੈਨੂੰ ਅੱਲਾ ਦਾ ਆਸਰਾ। ਤਹਾਂ ਤੱਤਾ ਬੰਨੇ। ਸੋ ਇਹ ਆ ਉਹ ਪੁਰਾਣੀ ਖੇਤੀ ਕਰਨ ਦੇ ਤਰੀਕੇ ਜਿਹੜੇ ਤੁਹਾਨੂੰ ਅਸੀਂ ਦਿਖਾਏ ਆ। ਮੈਨੂੰ ਲੱਗਦਾ ਕਿ ਸਾਡਾ ਵੀ ਤੁਹਾਨੂੰ ਬਹੁਤ ਚੰਗਾ ਲੱਗਾ ਹੋਊਗਾ, ਤੇ ਤੁਸੀਂ ਇਸ ਨੂੰ ਪੂਰਾ ਇੰਜੋਏ ਕੀਤਾ ਹੋਊਗਾ, ਤੇ ਬੱਚਿਆਂ ਨੂੰ ਵੀ ਪਤਾ ਲੱਗਾ ਹੋਊਗਾ ਕਿ ਕਿਸਾਨ ਜਿਹੜੇ ਆ ਉਹ ਕਿਸ ਤਰੀਕੇ ਦੇ ਨਾਲ ਪੁਰਾਣੇ ਸਮਿਆਂ ਦੇ ਵਿੱਚ ਖੇਤੀ ਕਰਦੇ ਸੀ, ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ, ਤੇ ਕਿਵੇਂ ਉਹ ਕਣਕਾਂ ਬੀਜਦੇ ਸੀਗੇ। ਤੈਨੂੰ ਕਰਮਾਂ ਵਾਲਿਆ ਖੈਰ ਹੋ ਗਈ ਉਰੇ। ਕੱਲੀ ਕਣਕ ਹੀ ਨਹੀਂ, ਜਦੋਂ ਕਿਤੇ ਝੋਨੇ ਦੀ ਫਸਲ ਜਦੋਂ ਬੀਜੀ ਜਾਂਦੀ ਸੀ ਉਦੋਂ ਜਿਹੜਾ ਰਫੱਡ ਮਾਰੀਦਾ ਸੀ, ਕੱਦੂ ਕਰੀਦਾ ਸੀ, ਉਹ ਵੀ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਹੀ ਕਿਸਾਨ ਸੁਹਾਗਾ ਉਹਦੇ ਚ ਮਾਰਦੇ ਸੀ, ਹਲ ਮਾਰਦੇ ਸੀਗੇ।
ਤੇ ਅੱਜ ਕਣਕ ਦੀ ਬਿਜਾਈ ਆ, ਸੋ ਤੁਸੀਂ ਦੇਖਿਆ ਖੈਰ ਹੋ ਜਾ ਕਿਸਾਨ ਕਰਮਾ ਵਾਲਿਆ ਤਾਂ ਉਹਨੇ ਆਪਣਾ ਸੁਹਾਗਾ ਜਿਹੜਾ ਫਾਈਨਲ ਕਰ ਲਿਆ। ਆ ਜਾ ਉਰੇ। ਕਿੰਨੇ ਸਬਰ ਦੇ ਨਾਲ ਦੇਖੋ ਤੁਸੀਂ ਪਸ਼ੂ ਜਿਹੜੇ ਆ ਉਹਨਾਂ ਨੂੰ ਪਤਾ ਹੈ ਕਿ ਸਾਰਾ ਕੰਮ ਮੁਕਾ ਕੇ ਹੀ ਸਾਨੂੰ ਜਿਹੜਾ ਹੈਗਾ ਵੇਲ ਮਿਲਣੀ ਆ, ਛੁੱਟੀ ਮਿਲਣੀ ਆ। ਤਾਂ ਇਹ ਕਿਸਾਨ ਜਿਹੜੇ ਆ ਇੱਕ ਵੱਖਰੀ ਕਿਸਮ ਦੀ ਖੁਰਾਕ ਵੀ ਇਹਨਾਂ ਨੂੰ ਦਿੰਦੇ ਆ। ਜਿਵੇਂ ਜਿਵੇਂ ਮੌਸਮ ਬਦਲਦਾ ਉਵੇਂ ਉਵੇਂ ਇਹਨਾਂ ਬਲਦਾਂ ਨੂੰ ਤੇਲ ਜਾਂ ਹੋਰ ਵੱਖਰੀਆਂ ਵੱਖਰੀਆਂ ਕੌੜੀਆਂ ਕਸੈਲੀਆਂ ਚੀਜ਼ਾਂ ਵੀ ਦਿੰਦੇ ਆ ਤਾਂ ਕਿ ਇਹਨਾਂ 'ਚ ਤਾਕਤ ਬਣੀ ਰਵੇ। ਹੁਣ ਕਰਦੇ ਕਿਸਾਨ ਨਾਲ ਗੱਲ ਤੇ ਆਜੋ ਸੁਣੋ ਤੁਸੀਂ ਕਿਸਾਨ ਕੀ ਕਹਿੰਦਾ, ਕਿੰਨੀ ਇਹਨਾਂ ਤੋਂ ਆਮਦਨ ਆ ਤਾਂ ਕਿੰਨੀ ਪੈਲੀ ਵਾਹੁੰਦਾ। ਆਜੋ ਸੁਣੋ। 45। ਅੱਛਾ, ਤੇ ਇਹਦੇ ਸਾਈਡਾਂ ਤੇ ਕਿੱਲੀਆਂ ਹੀ ਠੋਕੀਆਂ ਉਹਨਾਂ ਨੂੰ ਅਰਲੀਆਂ। ਅਰਲੀ ਕਹਿੰਦੇ ਜੀ? ਹਾਂਜੀ। ਅੱਛਾ ਅੱਛਾ, ਚਲੋ ਲਾ ਬਸ ਖੋਲ ਲਓ ਤੁਸੀਂ। ਅੱਲਾ ਵਾਰਸ। ਤੇ ਸਾਰੇ ਦਿਨ ਚ ਕਿਸਾਨ ਜੇ ਹਲ ਵਾਵੇ ਹਾਂਜੀ। ਤੇ ਕਿੰਨੀ ਪੈਲੀ ਵਾਹ ਲੈਂਦਾ? ਆ ਡਰਿਲ ਦਾ ਕਿ ਜਾਂ ਨਹੀਂ, ਇਕੱਲਾ ਹਲ? ਹਲ ਕਿਲਾ ਬਾਲ ਲੈਂਦਾ ਬੰਦਾ। 1 ਕਿੱਲਾ ਵਗ ਜਾਂਦਾ? ਹਾਂਜੀ, ਕਿਲਾ ਬਾਹ ਕੇ ਸੁਹਾਗ ਲੈਂਦਾ। ਤੇ ਪਸ਼ੂ ਥੱਕਦੇ ਨਹੀਂ ਜੀ? ਥੱਕਦਾ ਇਹਨਾਂ ਨੂੰ ਗੁਜਾਰ ਵੀ ਫਿਰ ਪੂਰੀ ਦੇਣੀ ਪੈਂਦੀ ਹੈ ਨਾ। ਅੱਛਾ ਜੀ। ਹਾਂਜੀ। ਤੇ ਖੁਰਾਕ ਦੂਜੇ ਪਸ਼ੂਆਂ ਨੂੰ ਵੱਖਰੀ ਦਿੰਦੇ ਹੋ? ਹਾਂਜੀ, ਇਹਨਾਂ ਨੂੰ ਇਹ ਆਪਣਾ ਘੇ ਦੇਈਦਾ ਵਿੱਚ ਹਾਲੋਂ ਪਾ ਕੇ ਤੇ ਕਾੜ ਕੇ ਗੁੜ ਪਾ ਕੇ ਦੇਈਦਾ। ਅੱਛਾ, ਹਾਂਜੀ। ਇਹ ਦੂਜੇ ਪਸ਼ੂਆਂ ਨੂੰ ਵੱਖਰਾ ਦਿੰਦੇ ਹੋ ਰਸਮ? ਹਾਂ, ਜੋ ਉਹਨਾਂ ਨੂੰ ਦੂਸਰਾ ਉਹਦੀ ਮੰਮਣੀ ਹੁੰਦੀ ਆ ਜਾਂ ਆਪਣਾ ਖਾਲ ਬੰਡਾ ਜੇ ਉਹ। ਤੇ ਤੁਸੀਂ ਇਹਨਾਂ ਨਾਲ ਕਿੰਨੀ ਥਾਂ ਵਾਹੁੰਦੇ ਹੋ ਹਰ ਸਾਲ? ਹਰ ਸਾਲ ਤਾਂ ਮਾਸ਼ਾਅੱਲਾ ਇਹਨਾਂ ਦਾ ਅਸੀਂ ਤਾਂ ਕਿੱਲਿਆਂ ਦੇ ਕਿੱਲੇ ਘੇਰ ਲਈ ਦੇ ਕਣਕ ਦੇ। ਅੱਛਾ ਜੀ। ਅੱਜ ਵੀ 6-7 ਕਨਾਲ ਥਾਂ ਘੇਰਿਆ, ਉਹਦਾ ਕਿੱਲਾ ਵੀ ਘੇਰ ਲਈਦਾ, 2 ਕਿੱਲੇ ਵੀ ਕੱਢ ਲਈਦੇ ਇੱਕ ਜਗ੍ਹਾ ਹੋਵੇ ਤਾਂ। ਅੱਛਾ, ਕਿਰਾਏ ਤੇ ਕਰਦੇ ਹੋ ਕਿ ਆਪਦੀ ਵਾਹੁੰਦੇ ਹੋ? ਆਪਣੀ ਵੀ ਵਾਹੁੰਦੇ ਆ ਤੇ ਕਿਰਾਏ ਤੇ ਵੀ ਕਰਦੇ ਆ। ਕਿਰਾਇਆ ਕੀ ਰੇਟ ਲੈਂਦੇ ਹੋ ਕਿੱਲਾ ਜੇ ਵਾਹੁੰਦੇ ਹੋ ਤਾਂ ਬੀਜਦੇ ਹੋ ਤਾਂ? ਕਿੱਲੇ ਦੀ 1000 ਰੁਪਇਆ, ਆਪਣਾ ਵਿਗੇ ਦੀ 1000 ਰੁਪਇਆ ਚੱਲਦੀ ਹੈ ਟਰੈਕਟਰ ਵਾਲੀ ਵਾਹੀ ਆ। ਵਾਹੀ? ਹਾਂਜੀ। ਤੇ ਬਿਜਾਈ? ਬਿਜਾਈ ਜਿਹੜੀ ਇਹਦੀ ਹੈਗੀ ਆ ਆਪਣਾ 3000 ਰੁਪਇਆ। 3000? 3000 ਕਿੱਲੇ ਦਾ। ਅੱਛਾ ਅੱਛਾ, ਬਮਾਏ ਸੁਹਾਗਾ ਵਿੱਚ ਹੀ। ਅੱਛਾ, ਨਾਲ ਕਿਰਾਇਆ ਵੀ ਕਰ ਲੈਂਦੇ ਹੋ? ਨਾਲ ਕਿਰਾਏ ਦਾ ਆ ਵੀ ਕਿਰਾਏ ਦਾ ਕੀਤਾ। ਅੱਛਾ, ਇਹ ਵੀ ਕਿਰਾਏ ਦਾ ਸੀ? ਇਹ ਵੀ ਕਿਰਾਏ ਦਾ ਕੀਤਾ। ਚਲੋ ਠੀਕ ਹੈ ਜੀ, ਥੈਂਕ ਯੂ। ਆਪਣੀ ਜਾਤੀ ਜ਼ਮੀਨ ਕੋਈ ਨਹੀਂ ਹੈਗੀ। ਅੱਛਾ ਅੱਛਾ, ਮਿਹਨਤ ਆਪਣੀ ਕਰਦੇ ਪਏ। ਮਿਹਨਤ ਕਰਦੇ ਹੋ ਤੁਸੀਂ? ਮਿਹਨਤ ਕਰਦੇ। ਚਲੋ ਵਧੀਆ। ਟਰੈਕਟਰ ਆ ਗਏ ਤੇ ਟਰੈਕਟਰਾਂ ਨਾਲ ਤੁਹਾਨੂੰ ਫਰਕ ਨਹੀਂ ਪਿਆ? ਫਿਰ ਟਰੈਕਟਰ ਆਪਦਾ ਕੰਮ ਕਰਨ ਲੱਗ ਗਏ ਤੇ ਇਹਨਾਂ ਨੂੰ ਕੰਮ ਘੱਟ ਨਹੀਂ ਗਿਆ ਇਹਨਾਂ ਦਾ? ਇਹਨਾਂ ਦਾ ਕੰਮ ਬਹੁਤ ਆ ਜੇ ਕਰਨਾ ਹੋਵੇ ਤਾਂ। ਅੱਛਾ। ਮੁੱਕਦਾ ਹੀ ਨਹੀਂ। ਲੋਕੀ ਇੱਥੇ ਜਰਾ ਪੈਸੇ ਤਾਂ ਥੋੜੇ ਨਾ ਫਿਰ ਗੇੜੇ ਉਨੇ ਲਵਾਉਂਦੇ ਜਿੰਨੇ ਮਾਂ ਜਿਹੜੇ ਡਰੇਲ ਦੇ ਹੁੰਦੇ ਆ। ਅੱਛਾ ਜੀ। ਉਹ ਇਸ ਕਰਕੇ ਥੋੜਾ ਜਿਹਾ ਕੰਮ ਘਟਾਇਆ ਹੈ। ਜਿਹੜਾ ਪੈਸੇ ਦੇਵੇ ਨਗਦ ਉਹਦਾ ਕਰ ਦੀਦਾ। ਕੁਛ ਨਹੀਂ ਚੱਲਦਾ ਬੰਦਾ। ਕਦੀ ਕਿਸਾਨ ਨੂੰ ਤੁਸੀਂ ਆਪਦੇ ਜਾਨਵਰਾਂ ਦੇ ਨਾਲ ਗੱਲਾਂ ਕਰਦੇ ਸੁਣਿਆ? ਜੇ ਨਹੀਂ ਸੁਣਿਆ ਤਾਂ ਅੱਜ ਸੁਣ ਲਓ। ਦੇਖੋ ਕਿਸਾਨ ਕਿਵੇਂ ਆਪਣੇ ਬਲਦਾਂ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦਾ। ਤੱਤਾ ਤੱਤਾ, ਪੈਰ ਪੈਰ, ਉੱਪਰ ਉੱਪਰ, ਹੇਠਾਂ ਹੇਠਾਂ, ਇਹ ਕਿਵੇਂ ਗੱਲਾਂ ਕਰਦਾ ਤੇ ਕਿਵੇਂ ਸਮਝਦੇ ਨੇ। ਦੇਖੋ ਸਾਰੀ ਸਟੋਰੀ। ਲੈਲਪੁਰ ਦਾ ਨਾਂ ਜੱਗੇ ਜੱਟ ਨਾਲ ਜੁੜਿਆ। ਜੱਗੇ ਮਾਰਿਆ ਲੈਲਪੁਰ ਡਾਕਾ। ਅੱਜ ਤੁਹਾਨੂੰ ਫਿਰ ਲੈਲਪੁਰ ਲੈ ਕੇ ਆਏ ਆ। ਲਹਿੰਦੇ ਪੰਜਾਬ ਦੇ ਲੈਲਪੁਰ ਦਾ ਇਹ ਪਿੰਡ ਆ ਚੀਚਾ। ਚੀਚਾ 254। ਚੀਚਾ ਪਿੰਡ ਫੈਸਲਾਬਾਦੋਂ ਤੁਰੀਏ ਤਾਂ ਉਕਾੜੇ ਤੇ ਸਮੁੰਦਰੀ ਨੂੰ ਜਿਹੜੀ ਸੜਕ ਜਾਂਦੀ ਆ ਉਹਦੇ ਬਿਲਕੁਲ ਉੱਪਰ ਆ। ਤਾਂ ਇਸ ਪਿੰਡ ਦੇ ਵਿੱਚ ਆਪਾਂ ਇਸ ਕਿਸਾਨ ਦੇ ਨਾਲ ਕਰਾਂਗੇ ਗੱਲਾਂ ਬਾਤਾਂ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਕਿਵੇਂ ਹੁੰਦੀ ਸੀ ਪੁਰਾਣੀ ਖੇਤੀ। ਨਾਲੇ ਕਣਕ ਬੀਜਾਂਗੇ ਤੇ ਫਿਰ ਮਾਰਾਂਗੇ ਸੁਹਾਗਾ। ਆਜੋ ਮੇਰੇ ਨਾਲ। ਸੁਣ ਕੁੱਕੜ ਦੀ ਬਾਂਗ ਨੂੰ ਜਾਗ ਪਏ ਕਿਸਾਨ, ਹੱਥੀਂ ਦੰਦਲ ਦਾਤੀਆਂ ਖੇਤਾਂ ਦੇ ਵੱਲ ਜਾਣ। ਚਿੜੀ ਚੂਕਦੀ ਟਹਿਣੀਏ ਨੈਣਾ ਵਿੱਚ ਖੁਮਾਰ, ਸਾਂ ਸਾਂ ਕਰਦੀ ਸਿਰਾਂ ਤੋਂ ਉੱਡ ਜਾਂਦੀ ਕੋਈ ਡਾਰ। ਅੱਜ ਦੇ ਤਕਨੀਕੀ ਯੁੱਗ ਦੇ ਵਿੱਚ ਕਿਸਾਨ ਟਰੈਕਟਰ ਲੈ ਕੇ ਸੈਂਕੜੇ ਏਕੜ ਪੈਲੀ ਵਾਹ ਕੇ ਸ਼ਾਮ ਨੂੰ ਘਰੇ ਆ ਜਾਂਦਾ ਹੈ। ਪਰ ਉਦੋਂ ਇੱਕ ਹੀ ਹਲ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਸਾਂ ਅੱਧਾ ਕਿੱਲਾ ਜ਼ਮੀਨ ਵਾਹੀ ਜਾਂਦੀ ਸੀ। ਆਜੋ ਦੇਖੋ ਤੁਸੀਂ ਕਿੰਨੇ ਪਿਆਰ ਦੇ ਨਾਲ ਕਿਸਾਨ ਬਲਦਾਂ ਨਾਲ ਗੱਲਾਂ ਕਰਦਾ। ਕਣਕ ਬੀਜਣ ਲਈ ਜ਼ਮੀਨ ਪਹਿਲਾਂ ਤਿਆਰ ਕੀਤੀ ਹੋਈ ਆ ਤਾਂ ਡਰਿੱਲ ਦੇ ਨਾਲ 4 ਪੋਰੀਆਂ ਨੇ, 4 ਔਰਾਂ ਨੇ ਡਰਿੱਲ ਦੀਆਂ, ਉਹਦੇ ਨਾਲ ਕਣਕ ਬੀਜਦਾ ਪਿਆ ਵਾ। ਦੇਖੋ ਸਾਡੇ ਇਹ ਚੀਜ਼ਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ ਕਿਤੇ ਵੀ ਸਾਨੂੰ ਇਹ ਦੇਖਣ ਲਈ ਨਹੀਂ ਮਿਲਦਾ ਕਿ ਬਲਦਾਂ ਨਾਲ ਖੇਤੀ ਅੱਜ ਵੀ ਹੁੰਦੀ ਹੋਵੇ। ਤਾਂ ਡਰਿੱਲ ਤੋਂ ਬਾਅਦ ਕਣਕ ਕੇਰਨ ਤੋਂ ਬਾਅਦ ਸੁਹਾਗਾ ਫੇਰਿਆ ਜਾਊਗਾ। ਬਲਦਾਂ ਦੀ ਵਾਹੀ ਜਿਹੜੀ ਆ ਉਹ ਕਿੰਨੀ ਔਖੀ ਹੁੰਦੀ ਆ
ਜਿੱਥੇ ਪਸ਼ੂ ਔਖੇ ਹੁੰਦੇ ਉੱਥੇ ਨਾਲ ਕਿਸਾਨ ਨੂੰ ਵੀ ਜਿਹੜਾ ਹੈਗਾ ਪੂਰੀ ਮੁਸ਼ੱਕਤ ਕਰਨੀ ਪੈਂਦੀ ਆ। ਇਹ ਡਰਿੱਲ ਦੇ ਨਾਲ ਕਣਕ ਦੀ ਬਿਜਾਈ ਹੋ ਰਹੀ ਆ ਤੇ ਇਹ ਪਹਿਲਾਂ ਇਸੇ ਤਰੀਕੇ ਦੇ ਨਾਲ ਬਲਦਾਂ ਦੇ ਨਾਲ ਝੋਟਿਆਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ ਤੇ ਜਿਹੜੇ ਕਿਸਾਨ ਆ ਉਹ ਸਵੇਰੇ ਤੜਕੇ ਉੱਠ ਕੇ ਕੁੱਕੜ ਦੀ ਬਾਂਗ ਦੇ ਨਾਲ ਕਿਸਾਨ ਉੱਠਦਾ ਸੀਗਾ ਤੇ ਆਪਣੇ ਖੇਤਾਂ 'ਚ ਜਾ ਕੇ ਵਾਹੀ ਕਰਦਾ ਸੀਗਾ। ਸੋ ਇਹ ਵੇਖੋ ਤੁਸੀਂ ਅੱਜ ਵੀ ਬੜੇ ਸਮਿਆਂ ਬਾਅਦ ਅੱਜ ਡਰਿੱਲ ਵੇਖਣ ਨੂੰ ਮਿਲੀ ਆ ਕਿ ਡਰਿੱਲ ਦੇ ਨਾਲ ਉਹ ਵੀ ਪਸ਼ੂਆਂ ਦੇ ਨਾਲ ਜਿਹੜੀ ਹੈਗੀ ਆ ਖੇਤੀ ਉਹ ਕਿਸਾਨ ਕਰ ਰਹੇ ਆ। ਕਿਸਾਨ ਆਪਣੇ ਪਸ਼ੂਆਂ ਦੇ ਨਾਲ ਜਿਹੜੀਆਂ ਗੱਲਾਂ ਕਰ ਰਿਹਾ, ਜਿਹੜਾ ਉਹਨਾਂ ਨੂੰ ਇਸ਼ਾਰੇ ਕਰ ਰਿਹਾ, ਇਹ ਰਮਜ਼ਾਂ ਜਿਹੜੀਆਂ ਕਿਸਾਨ ਦੀਆਂ ਸਿਰਫ ਉਹਦੇ ਪਸ਼ੂ ਸਮਝ ਸਕਦੇ ਆ। ਜਿਵੇਂ ਤੱਤਾ ਤੱਤਾ, ਪੈਰ ਪੈਰ, ਹੇਠਾਂ ਹੇਠਾਂ ਕਹੀ ਜਾਂਦਾ, ਕਦੀ ਕਹਿੰਦਾ ਉੱਪਰ ਚੱਲ, ਵੱਟ ਵਾਲੇ ਪਾਸੇ ਨਹੀਂ ਜਾਣਾ, ਵੱਟ ਤੋਂ ਥੱਲੇ ਕਿਵੇਂ ਰਹਿਣਾ ਹੈ, ਸਿੱਧਾ ਤੁਰਨਾ ਹੈ, ਠੀਕ ਹੈ ਜੀ। ਉੱਪਰਲੇ ਦੇ ਇਸ਼ਾਰੇ ਵੱਖਰੇ ਆ, ਹੇਠਲੇ ਬਲਦ ਯਾਨੀ ਖੱਬੇ ਪਾਸੇ ਵਾਲੇ ਦੇ ਵੱਖਰੇ ਆ, ਸੱਜੇ ਪਾਸੇ ਵਾਲੇ ਦੇ ਇਸ਼ਾਰੇ ਵੱਖਰੇ ਆ। ਜਦੋਂ ਉਹਨੂੰ ਇਸ਼ਾਰਾ ਕਰਦਾ ਤਾਂ ਉਹ ਬਲਦ ਆਪਦੇ ਵਾਲੇ ਪਾਸੇ ਖਿੱਚਦਾ, ਜਦੋਂ ਹੇਠਲੇ ਨੂੰ ਇਸ਼ਾਰਾ ਕਰਦਾ ਤਾਂ ਹੇਠਲਾ ਬਲਦ ਆਪਦੇ ਵਾਲੇ ਪਾਸੇ ਖਿੱਚਦਾ ਤੇ ਪਰਲਾ ਘੁੰਮ ਕੇ ਗੇੜਾ ਲੈ ਆਉਂਦਾ। ਪਰਲੇ ਬਲਦ ਨੂੰ ਉੱਪਰ ਵਾਲਾ, ਉੱਤੇ ਵਾਲਾ ਬਲਦ ਕਹਿੰਦੇ। ਜਿਹੜਾ ਤਗੜਾ ਬਲਦ ਹੁੰਦਾ ਜਾਂ ਸਿਆਣਾ ਬਲਦ ਹੁੰਦਾ ਉਹਨੂੰ ਉੱਤੇ ਵਾਲੇ ਪਾਸੇ ਲਾਉਂਦੇ ਆ, ਕਿਉਂਕਿ ਗੇੜਾ ਖੱਬੇ ਪਾਸੇ ਨੂੰ ਮੁੜਨਾ ਹੁੰਦਾ। ਇਸ ਕਰਕੇ ਸੱਜੇ ਪਾਸੇ ਜਿਹੜਾ ਬਲਦ ਲੱਗਦਾ ਉਹ ਤਗੜਾ ਬਲਦ ਜਿਹੜਾ ਹੁੰਦਾ ਜ਼ੋਰ 'ਚ ਉਹਨੂੰ ਲਾਉਂਦੇ ਆ। ਉਹਦਾ ਜ਼ੋਰ ਜ਼ਿਆਦਾ ਲੱਗਦਾ, ਜਦੋਂ ਉੱਤੋਂ ਦੀ ਘੁੰਮ ਕੇ ਆਉਂਦਾ ਉਹਨੂੰ ਘੇਰਾ ਵੀ ਜ਼ਿਆਦਾ ਪੈਂਦਾ, ਕਿਉਂਕਿ ਹੇਠਲੇ ਨੇ ਨਾਲ ਹੀ ਮੁੜ ਪੈਣਾ, ਉੱਪਰਲੇ ਨੇ ਉੱਪਰ ਦੀ ਘੁੰਮ ਕੇ ਉਹਨੂੰ ਘੇਰਾ ਵੀ ਜ਼ਿਆਦਾ ਪੈਣਾ। ਸੋ ਇਹ ਕਈ ਤਰ੍ਹਾਂ ਦੀਆਂ ਜਿਹੜੀਆਂ ਹੈਗੇ ਸੀ ਕੰਮਕਾਰ ਜਾਂ ਕਈ ਤਰ੍ਹਾਂ ਦੇ ਇਹਨਾਂ ਨੂੰ ਪਸ਼ੂਆਂ ਨੂੰ ਬੁਲਾਉਣ ਦੇ, ਪਸ਼ੂਆਂ ਨੂੰ ਸਮਝਾਉਣ ਦੇ ਕਈ ਸ਼ਬਦ ਸੀ ਉਹਨਾਂ ਸਮੇਂ, ਜੋ ਸਾਰੇ ਹੁਣ ਗਵਾਚ ਚੁੱਕਿਆ। ਇਹ ਵੀਡੀਓ ਜਿਹੜੀ ਆ ਇਹ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਅਤੇ ਉਹਦੇ ਨਾਲ ਨਾਲ ਬਜ਼ੁਰਗਾਂ ਨੂੰ ਵੀ ਦਿਖਾਇਓ। ਆਪਦਾ ਪੁਰਾਣਾ ਪੰਜਾਬ ਦੇਖ ਕੇ ਉਹ ਖੁਸ਼ ਹੋਣਗੇ ਤੇ ਅੱਗੇ ਵੀ ਨਾਲ ਤੁਸੀਂ ਦੇਖੀ ਜਾਓ। ਅਖੀਰ ਤੇ ਆਪਾਂ ਇਸ ਵੀਰ ਨਾਲ ਗੱਲ ਵੀ ਕਰਾਂਗੇ ਕਿ ਇਹ ਦਿਹਾੜੀ 'ਚ ਕਿੰਨੀ ਪੈਲੀ ਵਾਹ ਲੈਂਦਾ, ਤਾਂ ਕੀ ਇਹ ਕਿਰਾਇਆ ਵੀ ਕਰਦਾ, ਜੇ ਕਿਰਾਇਆ ਕਰਦਾ ਤੇ ਉਹ ਕਿੰਨਾ ਆ, ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਬਸ ਤੁਸੀਂ ਮੇਰੇ ਨਾਲ ਜੁੜੇ ਰਹੋ ਅਖੀਰ ਤੱਕ। ਆ ਜਾਓ। ਆ ਜਿਵੇਂ ਹੁਣ ਦੇ ਤਕਨੀਕੀ ਯੁੱਗ ਦੇ ਵਿੱਚ ਡਰਿੱਲ ਨੂੰ ਉੱਚਾ ਨੀਵਾਂ ਕੀਤਾ ਜਾਂਦਾ ਹੈ, ਉਵੇਂ ਇਹ ਜਿਹੜੀਆਂ ਡਰਿੱਲਾਂ ਹੈ ਇਹਨਾਂ ਨੂੰ ਵੀ ਉੱਚਾ ਨੀਵਾਂ ਕਰਨ ਦੀ ਤਕਨੀਕ ਸੀ। ਕਿੰਨਾ ਕੁ ਫਾਲਾ ਤੁਸੀਂ ਥੱਲੇ, ਕਿੰਨੀ ਡੂੰਘੀ ਕਣਕ ਕੇਰਨੀ ਆ, ਕਿੰਨੀ ਉੱਚੀ ਰੱਖਣੀ ਆ, ਜ਼ਮੀਨ ਜ਼ਿਆਦਾ ਗਿੱਲੀ ਹੈ ਤਾਂ ਉੱਚੀ ਰੱਖਣੀ ਆ, ਜੇ ਵੱਤਰ ਘੱਟ ਆ ਤਾਂ ਡੂੰਘਾ ਫਾਲਾ ਜਾਣਾ ਚਾਹੀਦਾ। ਇਹਦੀ ਸੈਟਿੰਗ ਜਿਹੜੀ ਆ ਉਹ ਵੀ ਦਿੱਤੀ ਹੋਈ ਸੀ। ਲਓ ਜੀ, ਕਿਸਾਨ ਨੇ ਡਰਿੱਲ ਲਈ ਜੇ ਖੋਲ ਤੇ ਡਰਿੱਲ ਬੰਦ ਕਰਕੇ ਹੁਣ ਇਹਨੇ ਰੇੜੇ ਤੇ ਲੱਦ ਲੈਣੀ ਆ ਤੇ ਉਧਰੋਂ ਜਿਹੜਾ ਹੈਗਾ ਮਸਜਿਦ ਦੇ ਵਿੱਚੋਂ ਨਮਾਜ਼ ਪੜ੍ਹਨ ਦੀ ਆਵਾਜ਼ ਵੀ ਤੁਹਾਨੂੰ ਮੱਠੀ ਮੱਠੀ ਸੁਣਾਈ ਦਿੰਦੀ ਹੋਵੇਗੀ। ਕਿੰਨਾ ਸੋਹਣਾ ਦ੍ਰਿਸ਼ ਆ ਪੰਜਾਬ ਦਾ। ਕਿਤੇ ਗੁਰਦੁਆਰਿਆਂ 'ਚੋਂ ਸਾਡੇ ਪਾਠੀ ਸਾਹਿਬਾਨ ਬੋਲਦੇ ਨੇ, ਕਿਤੇ ਮੰਦਰਾਂ ਦੀ ਆਵਾਜ਼ ਆਉਂਦੀ ਆ, ਕਿਤੇ ਮਸਜਿਦਾਂ ਦੇ ਵਿੱਚੋਂ ਮੌਲਵੀ ਸਾਹਿਬ ਜਿਹੜਾ ਉਹ ਬੋਲ ਰਹੇ ਹੁੰਦੇ ਨੇ। ਤਾਂ ਇਹਨੇ ਹੁਣ ਰੇੜੇ ਤੇ ਲੱਦ ਲੈਣਾ ਤੇ ਫਿਰ ਪਾ ਲੈਣਾ ਸੁਹਾਗਾ। ਡਰਿੱਲ ਦੇ ਅਗਲੇ ਬੰਨੇ ਜਿਹੜੀ ਆ ਲੱਕੜ ਇਹਨੇ ਫੜੀ ਹੋਈ ਆ, ਇਹਨੂੰ ਬੇਲ ਕਹਿੰਦੇ ਆ। ਤੇ ਇਵੇਂ ਹਲ ਦਾ ਫਾਲਾ ਹੁੰਦਾ ਪਿੱਛੇ, ਤੇ ਉਹਦੀ ਬੇਲ ਜਿਹੜੀ ਆ ਉਹ ਅੱਗੇ ਪੰਜਾਲੀ ਦੇ ਵਿੱਚ ਫਸਾ ਕੇ ਤੇ ਉਹਨੂੰ ਬੰਨ੍ਹ ਦਿੱਤਾ ਜਾਂਦਾ ਰੱਸਿਆਂ ਦੇ ਨਾਲ। ਲਓ ਜੀ, ਇਹ ਸੁਹਾਗਾ ਹੈ, ਛੋਟਾ ਸੁਹਾਗਾ ਜਿਹੜਾ ਹੈਗਾ ਉਹ ਬਲਦਾਂ ਦੇ ਪਿੱਛੇ ਪਾ ਕੇ ਕਿਸਾਨ ਜਿਹੜੇ ਆ ਉਹ ਸੁਹਾਗਾ ਫਿਰਦੇ ਹੁੰਦੇ ਸੀ। ਇਹ ਪੰਜਾਲੀ ਬਲਦਾਂ ਨੂੰ ਪਾਈ ਹੋਈ ਆ, ਮੈਂ ਅਗਲੇ ਸਿਰੇ ਤੋਂ ਵੀ ਦਿਖਾਵਾਂਗਾ। ਤੇ ਇਹ ਹੁਣ ਰੱਸੇ ਪਾ ਕੇ ਦੋ ਕੰਨੀਆਂ ਤੇ ਸੁਹਾਗੇ ਦੇ, ਆਹ ਦੇਖੋ ਇੰਜ ਰੱਸੇ ਪਾ ਕੇ ਇਹਨੂੰ ਬੰਨ੍ਹ ਦਿੱਤਾ ਜਾਂਦਾ ਸੀਗਾ। ਇਹ ਵਲ ਜਾਨੀ ਬਰਾਬਰ ਕਰਨ ਵਾਸਤੇ ਵਲ ਦਿੰਦੇ ਸੀ ਵੀ ਦੋਵੇਂ ਰੱਸੇ ਜਿਹੜੇ ਉਹ ਪ੍ਰੋਪਰ ਬਰਾਬਰ ਹੋ ਜਾਣ, ਤਾਂ ਕਿ ਵੱਧ ਘਾਟ ਜਿਹੜੀ ਹੈ ਨਾ ਉਹ ਨਾ ਹੋਵੇ। ਤਾਂ ਇਹ ਰੱਸੇ ਬਰਾਬਰ ਕਰਕੇ ਤੇ ਇਹ ਹੁਣ ਫੇਰ ਦੇਗਾ ਸੁਹਾਗਾ ਜਿਹੜੇ ਥਾਂ ਦੇ ਵਿੱਚ ਇਹਨੇ ਕਣਕ ਕੇਰੀ ਸੀ। ਤੇ ਆ ਜਾਓ ਤੁਸੀਂ ਅੱਗੇ ਦੇਖੋ। ਅੱਗੇ ਇਸ ਕਿਸਾਨ ਨਾਲ ਗੱਲ ਵੀ ਕਰਾਵਾਂਗੇ ਤੇ ਪੁੱਛਾਂਗੇ ਇਹਨੂੰ ਕਿ ਇੱਕ ਦਿਨ ਵਿੱਚ ਇਹਦੇ ਬਲਦ ਕਿੰਨੀ ਥਾਂ ਵਾਹ ਦਿੰਦੇ ਨੇ ਤੇ ਬਲਦਾਂ ਨੂੰ ਖਵਾਉਂਦਾ ਕੀ ਆ। ਉਹ ਸਾਰੀਆਂ ਗੱਲਾਂ ਅਖੀਰ ਤੇ ਹੋਣਗੀਆਂ। ਨਾਲ ਨਾਲ ਜੁੜੇ ਰਿਹਾ ਕਰੋ ਤੇ ਸ਼ੇਅਰ ਕਰਦੇ ਰਿਹਾ ਕਰੋ ਮਿੱਤਰੋ। ਕਿੰਨੀਆਂ ਸੋਹਣੀਆਂ ਚੀਜ਼ਾਂ ਉਸ ਪੁਰਾਤਨ ਪੰਜਾਬ ਦੀਆਂ, ਉਹਨਾਂ ਬਜ਼ੁਰਗਾਂ ਦੀਆਂ ਗੱਲਾਂ ਤੁਹਾਡੇ ਨਾਲ ਮੈਂ ਕਰਵਾਉਣਾ ਵਾ। ਹਖਾਰ ਹੋ ਗਈ ਕਰਮਾਂ ਵਾਲਿਆ। ਕਿਸਾਨ ਹੁਣ ਜਿਹੜੀ ਕਣਕ ਬੀਜੀ ਸੀ ਉਹਦੇ ਉੱਤੇ ਸੁਹਾਗਾ ਮਾਰ ਰਿਹਾ ਤੇ ਉਹਦੇ ਨਾਲ ਜਿਹੜੀ ਆ ਬਲਦਾਂ ਦੀ ਤੈਨੂੰ ਬੋਲੀ ਆ ਜਿਹਦੇ ਨਾਲ ਇਹਨਾਂ ਨੂੰ ਅੱਗੇ ਪਿੱਛੇ ਕਰਦੇ ਆ, ਉਹ ਨਾਲ ਨਾਲ ਉਹ ਬੋਲੀ ਵੀ ਬੋਲਦੇ ਆ। ਤਖਤ ਬਣੇ ਤਹਾਂ ਬੰਨੇ ਤੈਨੂੰ ਅੱਲਾ ਦਾ ਆਸਰਾ ਤਹਾਂ। ਦੇਖੋ ਕਿਵੇਂ ਕਿਸਾਨ ਦੀ ਬੋਲੀ ਜਿਹੜੀ ਆ ਉਹ ਪਸ਼ੂ ਸਮਝ ਜਾਂਦੇ ਆ। ਹਟ ਰੇ ਹਟ ਪੁੱਤ ਹਟ। ਜਿਵੇਂ ਕਹਿੰਦੇ ਨਾ, ਅੱਜ ਰੋ ਰਿਹਾ ਪੰਜਾਬ ਤਾਹਾਂ ਮਾਰ ਬੇਲੀਆ, ਮੁੱਕ ਗਈ ਤਰਿੰਜਣਾ ਚੋਂ ਚਰਖੇ ਦੀ ਘੂਕ, ਉਵੇਂ ਮੁੱਕੀ ਜਾਂਦਾ ਦਿਲਾਂ ਚੋਂ ਪਿਆਰ ਵੇਲੀਆ। ਸਾਈਡ ਤੇ ਹੋ ਜਾ, ਸਾਈਡ ਤੇ। ਪਸ਼ੂਆਂ ਦੇ ਨਾਲ ਜਿਹੜੀ ਵਾਹੀ ਆ ਕਿੰਨੀ ਔਖੀ ਹੁੰਦੀ ਸੀ। ਕਿਸ ਤਰੀਕੇ ਦੇ ਨਾਲ ਕਿਸਾਨ ਸਵੇਰੇ ਉੱਠ ਕੇ ਜਾ ਕੇ ਬਲਦਾਂ ਨਾਲ ਰੱਖ ਤੈਨੂੰ ਖੈਰ ਹੋ ਗਈ ਸੋਹਣੇ ਲਾਲ ਨੂੰ।
ਉਸ ਤੋਂ ਬਾਅਦ ਪਾਣੀ ਦੇ ਕੋਈ ਪ੍ਰਬੰਧ ਨਹੀਂ ਸੀ ਹੁੰਦੇ, ਜਾਂ ਬਰਸਾਤਾਂ ਤੇ ਆਸਰਾ ਹੁੰਦਾ ਸੀ ਤੇ ਜਾਂ ਖੂਹਾਂ ਦਾ ਆਸਰਾ ਕਿਸਾਨੀ ਨੂੰ ਹੁੰਦਾ ਸੀਗਾ। ਅੱਜ ਕੱਲ ਮੋਟਰਾਂ ਵੀ ਆ ਗਈਆਂ, ਟਰੈਕਟਰ ਵੀ ਆ ਗਏ, ਕਿਸਾਨੀ ਸੌਖੀ ਹੋ ਗਈ ਆ। ਇਹ ਪੁਰਾਣੀ ਕਿਸਾਨੀ ਦਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੁਰਾਣੇ ਕਿਸਾਨ ਜਿਹੜੇ ਆ ਉਹ ਕਿੰਨੀ ਮਿਹਨਤ ਕਰਦੇ ਹੁੰਦੇ ਸੀਗੇ ਤੇ ਕਿੰਨੀ ਮਿਹਨਤ ਕਰਨ ਤੋਂ ਬਾਅਦ ਰੋਟੀ ਉਹਨਾਂ ਦੇ ਬੱਚਿਆਂ ਨੂੰ ਨਸੀਬ ਹੁੰਦੀ ਸੀ। ਆ ਰੱਖ ਲਾ ਤੈਨੂੰ ਅੱਲਾ ਦਾ ਆਸਰਾ ਤਹਾਂ ਤੱਤਾ ਬਣੇ। ਸੋ ਇਹ ਆ ਉਹ ਪੁਰਾਣੀ ਖੇਤੀ ਕਰਨ ਦੇ ਤਰੀਕੇ ਜਿਹੜੇ ਤੁਹਾਨੂੰ ਅਸੀਂ ਦਿਖਾਏ ਆ। ਮੈਨੂੰ ਲੱਗਦਾ ਕਿ ਸਾਡਾ ਤੁਹਾਨੂੰ ਬਹੁਤ ਚੰਗਾ ਲੱਗਾ ਹੋਊਗਾ ਤੇ ਤੁਸੀਂ ਇਸ ਨੂੰ ਪੂਰਾ ਇੰਜੋਏ ਕੀਤਾ ਹੋਊਗਾ ਤੇ ਬੱਚਿਆਂ ਨੂੰ ਵੀ ਪਤਾ ਲੱਗਾ ਹੋਊਗਾ ਕਿ ਕਿਸਾਨ ਜਿਹੜੇ ਆ ਉਹ ਕਿਸ ਤਰੀਕੇ ਦੇ ਨਾਲ ਪੁਰਾਣੇ ਸਮਿਆਂ ਦੇ ਵਿੱਚ ਖੇਤੀ ਕਰਦੇ ਸੀ, ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ, ਤੇ ਕਿਵੇਂ ਉਹ ਕਣਕਾਂ ਬੀਜਦੇ ਸੀਗੇ। ਤੈਨੂੰ ਕਰਮਾਂ ਵਾਲਿਆ ਖੈਰ ਹੋ ਗਈ ਉਰੇ। ਕੱਲੀ ਕਣਕ ਹੀ ਨਹੀਂ, ਜਦੋਂ ਕਿਤੇ ਝੋਨੇ ਦੀ ਫਸਲ ਜਦੋਂ ਬੀਜੀ ਜਾਂਦੀ ਸੀ ਉਦੋਂ ਜਿਹੜਾ ਰਫੱਡ ਮਾਰੀਦਾ ਸੀ, ਕੱਦੂ ਕਰੀਦਾ ਸੀ, ਉਹ ਵੀ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਹੀ ਕਿਸਾਨ ਸੁਹਾਗਾ ਉਹਦੇ ਚ ਮਾਰਦੇ ਸੀ, ਹਲ ਮਾਰਦੇ ਸੀ। ਤੇ ਅੱਜ ਕਣਕ ਦੀ ਬਿਜਾਈ ਆ, ਸੋ ਤੁਸੀਂ ਦੇਖਿਆ ਕਰਮਾਂ ਵਾਲਿਆ ਤਹਾਂ ਉਹਨੇ ਆਪਣਾ ਸੁਹਾਗਾ ਜਿਹੜਾ ਉਹ ਫਾਈਨਲ ਕਰ ਲਿਆ। ਆ ਜਾ ਉਰੇ। ਕਿੰਨੇ ਸਬਰ ਦੇ ਨਾਲ ਦੇਖੋ ਤੁਸੀਂ ਪਸ਼ੂ ਜਿਹੜੇ ਆ ਉਹਨਾਂ ਨੂੰ ਪਤਾ ਹੈ ਕਿ ਸਾਰਾ ਕੰਮ ਮੁਕਾ ਕੇ ਹੀ ਸਾਨੂੰ ਜਿਹੜਾ ਹੈਗਾ ਵੇਲ ਮਿਲਣੀ ਆ, ਛੁੱਟੀ ਮਿਲਣੀ ਆ। ਤਾਂ ਇਹ ਕਿਸਾਨ ਜਿਹੜੇ ਆ ਇੱਕ ਵੱਖਰੀ ਕਿਸਮ ਦੀ ਖੁਰਾਕ ਵੀ ਇਹਨਾਂ ਨੂੰ ਦਿੰਦੇ ਆ। ਜਿਵੇਂ ਜਿਵੇਂ ਮੌਸਮ ਬਦਲਦਾ ਉਵੇਂ ਉਵੇਂ ਇਹਨਾਂ ਬਲਦਾਂ ਨੂੰ ਤੇਲ ਜਾਂ ਹੋਰ ਵੱਖਰੀਆਂ ਕੌੜੀਆਂ ਕਸੈਲੀਆਂ ਚੀਜ਼ਾਂ ਵੀ ਦਿੰਦੇ ਆ ਤਾਂ ਕਿ ਇਹਨਾਂ 'ਚ ਤਾਕਤ ਬਣੀ ਰਵੇ। ਹੁਣ ਕਰਦੇ ਕਿਸਾਨ ਨਾਲ ਗੱਲ ਤੇ ਆ ਜਾਓ, ਸੁਣੋ ਤੁਸੀਂ ਕਿਸਾਨ ਕੀ ਕਹਿੰਦਾ, ਕਿੰਨੀ ਇਹਨਾਂ ਤੋਂ ਆਮਦਨ ਆ ਤਾਂ ਕਿੰਨੀ ਪੈਲੀ ਵਾਹੁੰਦਾ। ਆ ਜਾਓ ਸੁਣੋ। 45। ਅੱਛਾ, ਤੇ ਇਹਦੇ ਸਾਈਡਾਂ ਤੇ ਕਿੱਲੀਆਂ ਹੀ ਠੋਕੀਆਂ ਉਹਨਾਂ ਨੂੰ ਅਰਲੀਆਂ ਅਰਲੀ ਕਹਿੰਦੇ ਜੀ। ਹਾਂਜੀ। ਅੱਛਾ ਚਲੋ ਲਾ ਬਸ ਖੋਲ ਲਓ ਤੁਸੀਂ। ਅੱਲਾ ਵਾਰਸ। ਤੇ ਸਾਰੇ ਦਿਨ ਚ ਕਿਸਾਨ ਜੇ ਹਲ ਵਾਵੇ ਤੇ ਕਿੰਨੀ ਪੈਲੀ ਵਾਹ ਲੈਂਦਾ? ਡਰਿਲ ਦਾ ਕਿ ਜਾਂ ਆਪਣਾ ਇਕੱਲਾ ਹਲ ਕਿੱਲਾ ਬਾਹ ਲੈਂਦਾ ਬੰਦਾ। 1 ਕਿੱਲਾ ਵਗ ਜਾਂਦਾ? ਹਾਂਜੀ, ਕਿੱਲਾ ਬਾਹ ਕੇ ਸੁਹਾਗ ਲੈਂਦਾ। ਤੇ ਪਸ਼ੂ ਥੱਕਦੇ ਨਹੀਂ ਜੀ? ਥੱਕਦੇ ਇਹਨਾਂ ਨੂੰ ਗੁਜਾਬ ਵੀ ਪੂਰੀ ਦੇਣੀ ਪੈਂਦੀ ਹੈ ਨਾ। ਅੱਛਾ ਜੀ। ਹਾਂਜੀ। ਤੇ ਖੁਰਾਕ ਦੂਜੇ ਪਸ਼ੂਆਂ ਨੂੰ ਵੱਖਰੀ ਦਿੰਦੇ ਹੋ? ਹਾਂਜੀ, ਇਹਨਾਂ ਨੂੰ ਇਹ ਆਪਣਾ ਘੇ ਦੇਈਦਾ, ਵਿੱਚ ਹਾਲੋਂ ਪਾ ਕੇ ਤੇ ਕਾੜ ਕੇ ਗੁੜ ਪਾ ਕੇ ਦੇਈਦਾ। ਅੱਛਾ। ਹਾਂਜੀ। ਇਹ ਦੂਜੇ ਪਸ਼ੂਆਂ ਨੂੰ ਵੱਖਰਾ ਦਿੰਦੇ ਹੋ ਰਸਮ? ਹਾਂ, ਜੋ ਉਹਨਾਂ ਨੂੰ ਦੂਸਰਾ ਉਹਦੀ ਮੰਮਣੀ ਹੁੰਦੀ ਆ ਜਾਂ ਆਪਣਾ ਖਾਲ ਬੰਡਾ ਜੇ ਉਹ। ਤੇ ਤੁਸੀਂ ਇਹਨਾਂ ਨਾਲ ਕਿੰਨੀ ਹੁਣ ਥਾਂ ਵਾਹੁੰਦੇ ਹੋ ਹਰ ਸਾਲ? ਹਰ ਸਾਲ ਤਾਂ ਮਾਸ਼ਾਅੱਲਾ ਇਹਨਾਂ ਦਾ ਅਸੀਂ ਤਾਂ ਕਿੱਲਿਆਂ ਦੇ ਕਿੱਲੇ ਘੇਰ ਲਈ ਦੇ ਕਣਕ ਦੇ। ਅੱਛਾ ਜੀ। ਅੱਜ ਵੀ 6-7 ਕਨਾਲ ਥਾਂ ਘੇਰਿਆ, ਉਹਦਾ ਕਿੱਲਾ ਵੀ ਘੇਰ ਲਈਦਾ, 2 ਕਿੱਲੇ ਵੀ ਕੱਢ ਲਈਦੇ ਇੱਕ ਜਗ੍ਹਾ ਹੋਵੇ ਤਾਂ। ਅੱਛਾ, ਕਿਰਾਏ ਤੇ ਕਰਦੇ ਹੋ ਕਿ ਆਪਦੀ ਵਾਹੁੰਦੇ ਹੋ? ਆਪਣੀ ਵੀ ਵਾਹੁੰਦੇ ਆ ਤੇ ਕਿਰਾਏ ਤੇ ਵੀ ਕਰਦੇ ਆ। ਕਿਰਾਇਆ ਕੀ ਰੇਟ ਲੈਂਦੇ ਹੋ ਕਿੱਲਾ ਜੇ ਵਾਹੁੰਦੇ ਹੋ ਤਾਂ ਬੀਜਦੇ ਹੋ ਤਾਂ? ਕਿੱਲੇ ਦੀ 1000 ਰੁਪਇਆ, ਆਪਣਾ ਵਿਗੇ ਦੀ 1000 ਰੁਪਇਆ ਚੱਲਦੀ ਹੈ ਟਰੈਕਟਰ ਵਾਲੀ ਵਾਹੀ ਆ। ਵਾਹੀ? ਹਾਂਜੀ। ਤੇ ਬਿਜਾਈ ਜਿਹੜੀ ਇਹਦੀ ਹੈਗੀ ਆ ਆਪਣਾ 3000 ਰੁਪਇਆ। 3000 ਕਿੱਲੇ ਦਾ। ਅੱਛਾ ਬਮਾਏ ਸੁਹਾਗਾ ਵਿੱਚ ਹੀ। ਅੱਛਾ, ਨਾਲ ਕਿਰਾਇਆ ਵੀ ਕਰ ਲੈਂਦੇ ਹੋ? ਨਾਲ ਕਿਰਾਏ ਦਾ ਆ ਵੀ ਕਿਰਾਏ ਦਾ ਕੀਤਾ। ਅੱਛਾ, ਇਹ ਵੀ ਕਿਰਾਏ ਦਾ ਸੀ? ਇਹ ਵੀ ਕਿਰਾਏ ਦਾ ਕੀਤਾ। ਚਲੋ ਠੀਕ ਆ ਜੀ, ਥੈਂਕ ਯੂ। ਆਪਣੀ ਜਾਤੀ ਜ਼ਮੀਨ ਕੋਈ ਨਹੀਂ ਹੈਗੀ। ਅੱਛਾ। ਮਿਹਨਤ ਆਪਣੀ ਕਰਦੇ ਪਏ। ਮਿਹਨਤ ਕਰਦੇ ਹੋ ਤੁਸੀਂ? ਮਿਹਨਤ ਕਰਦੇ। ਚਲੋ ਵਧੀਆ। ਟਰੈਕਟਰ ਆ ਗਏ ਤੇ ਟਰੈਕਟਰਾਂ ਨਾਲ ਤੁਹਾਨੂੰ ਫਰਕ ਨਹੀਂ ਪਿਆ? ਫਿਰ ਟਰੈਕਟਰ ਆਪਦਾ ਕੰਮ ਕਰਨ ਲੱਗ ਗਏ ਤੇ ਇਹਨਾਂ ਨੂੰ ਕੰਮ ਘੱਟ ਨਹੀਂ ਗਿਆ ਇਹਨਾਂ ਦਾ? ਇਹਨਾਂ ਦਾ ਕੰਮ ਬਹੁਤ ਆ ਜੇ ਕਰਨਾ ਹੋਵੇ ਤਾਂ। ਇਹ ਮੁੱਕਦਾ ਹੀ ਨਹੀਂ। ਲੋਕੀ ਇੱਥੇ ਜਰਾ ਪੈਸੇ ਤਾਂ ਥੋੜੇ ਨਾ ਫਿਰ ਗੇੜੇ ਉਨੇ ਲਵਾਉਂਦੇ ਜਿੰਨੇ ਮਾਂ ਜਿਹੜੇ ਡਰਿਲ ਦੇ ਹੁੰਦੇ ਆ। ਅੱਛਾ ਜੀ। ਇਸ ਕਰਕੇ ਥੋੜਾ ਜਿਹਾ ਕੰਮ ਘਟਾਇਆ। ਜਿਹੜਾ ਪੈਸੇ ਦੇਵੇ ਨਗਦ ਉਹਦਾ ਕਰ ਦਈਦਾ। ਕੁਛ ਨਹੀਂ ਚੱਲਦਾ ਬੰਦਾ। ਕਦੀ ਕਿਸਾਨ ਨੂੰ ਤੁਸੀਂ ਆਪਦੇ ਜਾਨਵਰਾਂ ਦੇ ਨਾਲ ਗੱਲਾਂ ਕਰਦੇ ਸੁਣਿਆ? ਜੇ ਨਹੀਂ ਸੁਣਿਆ ਤਾਂ ਅੱਜ ਸੁਣ ਲਓ। ਦੇਖੋ ਕਿਸਾਨ ਕਿਵੇਂ ਆਪਣੇ ਬਲਦਾਂ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦਾ। ਤੱਤਾ ਪੈਰ ਉੱਪਰ ਹੇਠਾਂ ਇਹ ਕਿਵੇਂ ਗੱਲਾਂ ਕਰਦਾ ਤੇ ਕਿਵੇਂ ਸਮਝਦੇ ਨੇ, ਦੇਖੋ ਸਾਰੀ ਸਟੋਰੀ। ਲੈਲਪੁਰ ਦਾ ਨਾਂ ਜੱਗੇ ਜੱਟ ਨਾਲ ਜੁੜਿਆ। ਜੱਗੇ ਮਾਰਿਆ ਲੈਲਪੁਰ ਡਾਕਾ। ਅੱਜ ਤੁਹਾਨੂੰ ਫਿਰ ਲੈਲਪੁਰ ਲੈ ਕੇ ਆਏ ਆ। ਲਹਿੰਦੇ ਪੰਜਾਬ ਦੇ ਲੈਲਪੁਰ ਦਾ ਇਹ ਪਿੰਡ ਆ ਚੀਚਾ 254। ਚੀਚਾ ਪਿੰਡ ਫੈਸਲਾਬਾਦੋਂ ਤੁਰੀਏ
ਤਾਂ ਉਕਾੜੇ ਤੇ ਸਮੁੰਦਰੀ ਨੂੰ ਜਿਹੜੀ ਸੜਕ ਜਾਂਦੀ ਆ ਉਹਦੇ ਬਿਲਕੁਲ ਉੱਪਰ ਆ। ਤਾਂ ਇਸ ਪਿੰਡ ਦੇ ਵਿੱਚ ਆਪਾਂ ਇਸ ਕਿਸਾਨ ਦੇ ਨਾਲ ਕਰਾਂਗੇ ਗੱਲਾਂ ਬਾਤਾਂ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਕਿਵੇਂ ਹੁੰਦੀ ਸੀ ਪੁਰਾਣੀ ਖੇਤੀ, ਨਾਲੇ ਕਣਕ ਬੀਜਾਂਗੇ ਤੇ ਫਿਰ ਮਾਰਾਂਗੇ ਸੁਹਾਗਾ। ਆਜੋ ਮੇਰੇ ਨਾਲ। ਸੁਣ ਕੁੱਕੜ ਦੀ ਬਾਂਗ ਨੂੰ ਜਾਗ ਪਏ ਕਿਸਾਨ, ਹੱਥੀਂ ਦੰਦਲ ਦਾਤੀਆਂ ਖੇਤਾਂ ਦੇ ਵੱਲ ਜਾਣ, ਚਿੜੀ ਚੂਕਦੀ ਟਹਿਣੀਏ ਨੈਣਾ ਵਿੱਚ ਖੁਮਾਰ, ਸਾਂ ਸਾਂ ਕਰਦੀ ਸਿਰਾਂ ਤੋਂ ਉੱਡ ਜਾਂਦੀ ਕੋਈ ਡਾਰ। ਅੱਜ ਦੇ ਤਕਨੀਕੀ ਯੁੱਗ ਦੇ ਵਿੱਚ ਕਿਸਾਨ ਟਰੈਕਟਰ ਲੈ ਕੇ ਸੈਂਕੜੇ ਏਕੜ ਪੈਲੀ ਵਾਹ ਕੇ ਸ਼ਾਮ ਨੂੰ ਘਰੇ ਆ ਜਾਂਦਾ ਹੈ, ਪਰ ਉਦੋਂ ਇੱਕ ਹੀ ਹਲ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਸਾਂ ਅੱਧਾ ਕਿੱਲਾ ਜ਼ਮੀਨ ਵਾਹੀ ਜਾਂਦੀ ਸੀ। ਆਜੋ ਦੇਖੋ ਤੁਸੀਂ ਕਿੰਨੇ ਪਿਆਰ ਦੇ ਨਾਲ ਕਿਸਾਨ ਬਲਦਾਂ ਨਾਲ ਗੱਲਾਂ ਕਰਦਾ ਹੈ। ਕਣਕ ਬੀਜਣ ਲਈ ਜ਼ਮੀਨ ਪਹਿਲਾਂ ਤਿਆਰ ਕੀਤੀ ਹੋਈ ਆ, ਤਾਂ ਡਰਿੱਲ ਦੇ ਨਾਲ 4 ਪੋਰੀਆਂ ਨੇ, 4 ਓਰਾਂ ਨੇ ਡਰਿੱਲ ਦੀਆਂ, ਉਹਦੇ ਨਾਲ ਕਣਕ ਬੀਜਦਾ ਪਿਆ ਵਾ। ਦੇਖੋ ਸਾਡੇ ਇਹ ਚੀਜ਼ਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ ਕਿਤੇ ਵੀ ਸਾਨੂੰ ਇਹ ਦੇਖਣ ਲਈ ਨਹੀਂ ਮਿਲਦਾ ਕਿ ਬਲਦਾਂ ਨਾਲ ਖੇਤੀ ਅੱਜ ਵੀ ਹੁੰਦੀ ਹੋਵੇ। ਤਾਂ ਡਰਿੱਲ ਤੋਂ ਬਾਅਦ ਕਣਕ ਕੇਰਨ ਤੋਂ ਬਾਅਦ ਸੁਹਾਗਾ ਫੇਰਿਆ ਜਾਊਗਾ। ਬਲਦਾਂ ਦੀ ਵਾਹੀ ਜਿਹੜੀ ਆ ਉਹ ਕਿੰਨੀ ਔਖੀ ਹੁੰਦੀ ਆ, ਜਿੱਥੇ ਪਸ਼ੂ ਔਖੇ ਹੁੰਦੇ ਉੱਥੇ ਨਾਲ ਕਿਸਾਨ ਨੂੰ ਵੀ ਜਿਹੜਾ ਹੈਗਾ ਪੂਰੀ ਮੁਸ਼ੱਕਤ ਕਰਨੀ ਪੈਂਦੀ ਆ। ਇਹ ਡਰਿੱਲ ਦੇ ਨਾਲ ਕਣਕ ਦੀ ਬਿਜਾਈ ਹੋ ਰਹੀ ਆ, ਤੇ ਇਹ ਪਹਿਲਾਂ ਇਸੇ ਤਰੀਕੇ ਦੇ ਨਾਲ ਬਲਦਾਂ ਦੇ ਨਾਲ ਝੋਟਿਆਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ। ਤੇ ਜਿਹੜੇ ਕਿਸਾਨ ਆ ਉਹ ਸਵੇਰੇ ਤੜਕੇ ਉੱਠ ਕੇ ਕੁੱਕੜ ਦੀ ਬਾਂਗ ਦੇ ਨਾਲ ਕਿਸਾਨ ਉੱਠਦਾ ਸੀਗਾ ਤੇ ਆਪਣੇ ਖੇਤਾਂ 'ਚ ਜਾ ਕੇ ਵਾਹੀ ਕਰਦਾ ਸੀਗਾ। ਸੋ ਇਹ ਵੇਖੋ ਤੁਸੀਂ ਅੱਜ ਵੀ ਬੜੇ ਸਮਿਆਂ ਬਾਅਦ ਅੱਜ ਡਰਿੱਲ ਵੇਖਣ ਨੂੰ ਮਿਲੀ ਹੈ ਕਿ ਡਰਿੱਲ ਦੇ ਨਾਲ ਉਹ ਵੀ ਪਸ਼ੂਆਂ ਦੇ ਨਾਲ ਜਿਹੜੀ ਹੈਗੀ ਆ ਖੇਤੀ ਉਹ ਕਿਸਾਨ ਕਰ ਰਹੇ ਆ। ਕਿਸਾਨ ਆਪਣੇ ਪਸ਼ੂਆਂ ਦੇ ਨਾਲ ਜਿਹੜੀਆਂ ਗੱਲਾਂ ਕਰ ਰਿਹਾ, ਜਿਹੜਾ ਉਹਨਾਂ ਨੂੰ ਇਸ਼ਾਰੇ ਕਰ ਰਿਹਾ, ਇਹ ਰਮਜ਼ਾਂ ਜਿਹੜੀਆਂ ਕਿਸਾਨ ਦੀਆਂ ਸਿਰਫ ਉਹਦੇ ਪਸ਼ੂ ਸਮਝ ਸਕਦੇ ਆ। ਜਿਵੇਂ ਤੱਤਾ ਤੱਤਾ, ਪੈਰ ਪੈਰ, ਹੇਠਾਂ ਹੇਠਾਂ ਕਹੀ ਜਾਂਦਾ, ਕਦੀ ਕਹਿੰਦਾ ਉੱਪਰ ਚੱਲ, ਵੱਟ ਵਾਲੇ ਪਾਸੇ ਨਹੀਂ ਜਾਣਾ, ਵੱਟ ਤੋਂ ਥੱਲੇ ਕਿਵੇਂ ਰਹਿਣਾ, ਸਿੱਧਾ ਤੁਰਨਾ, ਠੀਕ ਹੈ ਜੀ। ਉੱਪਰਲੇ ਦੇ ਇਸ਼ਾਰੇ ਵੱਖਰੇ ਆ, ਹੇਠਲੇ ਬਲਦ ਯਾਨੀ ਖੱਬੇ ਪਾਸੇ ਵਾਲੇ ਦੇ ਵੱਖਰੇ ਆ, ਸੱਜੇ ਪਾਸੇ ਵਾਲੇ ਦੇ ਇਸ਼ਾਰੇ ਵੱਖਰੇ ਆ। ਜਦੋਂ ਉਹਨੂੰ ਇਸ਼ਾਰਾ ਕਰਦਾ ਤਾਂ ਉਹ ਬਲਦ ਆਪਦੇ ਵਾਲੇ ਪਾਸੇ ਖਿੱਚਦਾ, ਜਦੋਂ ਹੇਠਲੇ ਨੂੰ ਇਸ਼ਾਰਾ ਕਰਦਾ ਤਾਂ ਹੇਠਲਾ ਬਲਦ ਆਪਦੇ ਵਾਲੇ ਪਾਸੇ ਖਿੱਚਦਾ ਤੇ ਪਰਲਾ ਘੁੰਮ ਕੇ ਗੇੜਾ ਲੈ ਆਉਂਦਾ। ਪਰਲੇ ਬਲਦ ਨੂੰ ਉੱਪਰ ਵਾਲਾ, ਉੱਤੇ ਵਾਲਾ ਬਲਦ ਕਹਿੰਦੇ। ਜਿਹੜਾ ਤਗੜਾ ਬਲਦ ਹੁੰਦਾ ਜਾਂ ਸਿਆਣਾ ਬਲਦ ਹੁੰਦਾ ਉਹਨੂੰ ਉੱਤੇ ਵਾਲੇ ਪਾਸੇ ਲਾਉਂਦੇ ਆ, ਕਿਉਂਕਿ ਗੇੜਾ ਖੱਬੇ ਪਾਸੇ ਨੂੰ ਮੁੜਨਾ ਹੁੰਦਾ। ਇਸ ਕਰਕੇ ਸੱਜੇ ਪਾਸੇ ਜਿਹੜਾ ਬਲਦ ਲੱਗਦਾ ਉਹ ਤਗੜਾ ਬਲਦ ਜਿਹੜਾ ਹੁੰਦਾ ਜ਼ੋਰ 'ਚ ਉਹਨੂੰ ਲਾਉਂਦੇ ਆ। ਉਹਦਾ ਜ਼ੋਰ ਜ਼ਿਆਦਾ ਲੱਗਦਾ, ਜਦੋਂ ਉੱਤੋਂ ਦੀ ਘੁੰਮ ਕੇ ਆਉਂਦਾ ਉਹਨੂੰ ਘੇਰਾ ਵੀ ਜ਼ਿਆਦਾ ਪੈਂਦਾ, ਕਿਉਂਕਿ ਹੇਠਲੇ ਨੇ ਨਾਲ ਹੀ ਮੁੜ ਪੈਣਾ, ਉੱਪਰਲੇ ਨੇ ਉੱਪਰ ਦੀ ਘੁੰਮ ਕੇ ਉਹਨੂੰ ਘੇਰਾ ਵੀ ਜ਼ਿਆਦਾ ਪੈਣਾ। ਸੋ ਇਹ ਕਈ ਤਰ੍ਹਾਂ ਦੀਆਂ ਜਿਹੜੀਆਂ ਨੂੰ ਸਮਝਾਉਣ ਦੇ ਕਈ ਸ਼ਬਦ ਸੀ ਉਹਨਾਂ ਸਮੇਂ, ਜੋ ਸਾਰੇ ਹੁਣ ਗਵਾ ਚੁੱਕਿਆ। ਇਹ ਵੀਡੀਓ ਜਿਹੜੀ ਆ ਇਹ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਅਤੇ ਉਹਦੇ ਨਾਲ ਨਾਲ ਬਜ਼ੁਰਗਾਂ ਨੂੰ ਵੀ ਦਿਖਾਇਓ। ਆਪਦਾ ਪੁਰਾਣਾ ਪੰਜਾਬ ਦੇਖ ਕੇ ਉਹ ਖੁਸ਼ ਹੋਣਗੇ ਤੇ ਅੱਗੇ ਵੀ ਨਾਲ ਤੁਸੀਂ ਦੇਖੀ ਜਾਓ। ਅਖੀਰ ਤੇ ਆਪਾਂ ਇਸ ਵੀਰ ਨਾਲ ਗੱਲ ਵੀ ਕਰਾਂਗੇ ਕਿ ਇਹ ਦਿਹਾੜੀ 'ਚ ਕਿੰਨੀ ਪੈਲੀ ਵਾਹ ਲੈਂਦਾ, ਤਾਂ ਕੀ ਇਹ ਕਿਰਾਇਆ ਵੀ ਕਰਦਾ, ਜੇ ਕਿਰਾਇਆ ਕਰਦਾ ਤੇ ਉਹ ਕਿੰਨਾ ਆ, ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਬਸ ਤੁਸੀਂ ਮੇਰੇ ਨਾਲ ਜੁੜੇ ਰਹੋ ਅਖੀਰ ਤੱਕ। ਆ ਜਾਓ। ਜਿਵੇਂ ਹੁਣ ਦੇ ਤਕਨੀਕੀ ਯੁੱਗ ਦੇ ਵਿੱਚ ਡਰਿੱਲ ਨੂੰ ਉੱਚਾ ਨੀਵਾਂ ਕੀਤਾ ਜਾਂਦਾ ਹੈ, ਉਵੇਂ ਇਹ ਜਿਹੜੀਆਂ ਡਰਿੱਲਾਂ ਹੈ ਇਹਨਾਂ ਨੂੰ ਵੀ ਉੱਚਾ ਨੀਵਾਂ ਕਰਨ ਦੀ ਤਕਨੀਕ ਸੀ। ਕਿੰਨਾ ਕੁ ਫਾਲਾ ਤੁਸੀਂ ਥੱਲੇ, ਕਿੰਨੀ ਡੂੰਘੀ ਕਣਕ ਕੇਰਨੀ ਆ, ਕਿੰਨੀ ਉੱਚੀ ਰੱਖਣੀ ਆ, ਜ਼ਮੀਨ ਜ਼ਿਆਦਾ ਗਿੱਲੀ ਹੈ ਤਾਂ ਉੱਚੀ ਰੱਖਣੀ ਆ, ਜੇ ਜਵੱਤਰ ਘੱਟ ਆ ਤਾਂ ਡੂੰਘਾ ਫਾਲਾ ਜਾਣਾ ਚਾਹੀਦਾ। ਇਹਦੀ ਸੈਟਿੰਗ ਜਿਹੜੀ ਆ ਉਹ ਵੀ ਦਿੱਤੀ ਹੋਈ ਸੀ। ਲਓ ਜੀ, ਕਿਸਾਨ ਨੇ ਡਰਿੱਲ ਲਈ ਜੇ ਖੋਲ ਤੇ ਡਰਿੱਲ ਬੰਦ ਕਰਕੇ ਹੁਣ ਇਹਨੇ ਰੇੜੇ ਤੇ ਲੱਦ ਲੈਣੀ ਆ। ਤੇ ਉਧਰੋਂ ਜਿਹੜਾ ਹੈਗਾ ਮਸਜਿਦ ਦੇ ਵਿੱਚੋਂ ਨਮਾਜ਼ ਪੜ੍ਹਨ ਦੀ ਆਵਾਜ਼ ਵੀ ਤੁਹਾਨੂੰ ਮੱਠੀ ਮੱਠੀ ਸੁਣਾਈ ਦਿੰਦੀ ਹੋਵੇਗੀ। ਕਿੰਨਾ ਸੋਹਣਾ ਦ੍ਰਿਸ਼ ਆ ਪੰਜਾਬ ਦਾ। ਕਿਤੇ ਗੁਰਦੁਆਰਿਆਂ 'ਚੋਂ ਸਾਡੇ ਪਾਠੀ ਸਾਹਿਬਾਨ ਬੋਲਦੇ ਨੇ, ਕਿਤੇ ਮੰਦਰਾਂ ਦੀ ਆਵਾਜ਼ ਆਉਂਦੀ ਆ, ਕਿਤੇ ਮਸਜਿਦਾਂ ਦੇ ਵਿੱਚੋਂ ਮੌਲਵੀ ਸਾਹਿਬ ਜਿਹੜਾ ਉਹ ਬੋਲ ਰਹੇ ਹੁੰਦੇ ਨੇ। ਤਾਂ ਇਹਨੇ ਹੁਣ ਰੇੜੇ ਤੇ ਲੱਦ ਲੈਣਾ ਤੇ ਫਿਰ ਪਾ ਲੈਣਾ ਸੁਹਾਗਾ। ਡਰਿੱਲ ਦੇ ਅਗਲੇ ਬੰਨੇ ਜਿਹੜੀ ਆ ਲੱਕੜ ਇਹਨੇ ਫੜੀ ਹੋਈ ਆ, ਇਹਨੂੰ ਬੇਲ ਕਹਿੰਦੇ ਆ। ਤੇ ਇਵੇਂ ਹਲ ਦਾ ਫਾਲਾ ਹੁੰਦਾ ਪਿੱਛੇ, ਤੇ ਉਹਦੀ ਬੇਲ ਜਿਹੜੀ ਆ ਉਹ ਅੱਗੇ ਪੰਜਾਲੀ ਦੇ ਵਿੱਚ ਫਸਾ ਕੇ ਤੇ ਉਹਨੂੰ ਬੰਨ੍ਹ ਦਿੱਤਾ ਜਾਂਦਾ ਰੱਸਿਆਂ ਦੇ ਨਾਲ। ਲਓ ਜੀ, ਇਹ ਸੁਹਾਗਾ, ਛੋਟਾ ਸੁਹਾਗਾ ਜਿਹੜਾ ਹੈਗਾ ਉਹ ਬਲਦਾਂ ਦੇ ਪਿੱਛੇ ਪਾ ਕੇ ਕਿਸਾਨ ਜਿਹੜੇ ਆ ਉਹ ਸੁਹਾਗਾ ਫਿਰਦੇ ਹੁੰਦੇ ਸੀ। ਇਹ ਪੰਜਾਲੀ ਬਲਦਾਂ ਨੂੰ ਪਾਈ ਹੋਈ ਆ, ਮੈਂ ਅਗਲੇ ਸਿਰੇ ਤੋਂ ਵੀ ਦਿਖਾਵਾਂਗਾ। ਤੇ ਇਹ ਹੁਣ ਰੱਸੇ ਪਾ ਕੇ 2 ਕੰਨੀਆਂ ਤੇ ਸੁਹਾਗੇ ਤੇ, ਆਹ ਦੇਖੋ ਇੰਝ ਰੱਸੇ ਪਾ ਕੇ ਇਹਨੂੰ ਬੰਨ੍ਹ ਦਿੱਤਾ ਜਾਂਦਾ ਸੀਗਾ। ਇਹ ਵਲ ਜਾਨੀ ਬਰਾਬਰ ਕਰਨ ਵਾਸਤੇ ਵਲ ਦਿੰਦੇ ਸੀ ਵੀ ਦੋਵੇਂ ਰੱਸੇ ਜਿਹੜੇ ਉਹ ਪ੍ਰੋਪਰ ਬਰਾਬਰ ਹੋ ਜਾਣ, ਤਾਂ ਕਿ ਵੱਧ ਘਾਟ ਜਿਹੜੀ ਹੈ ਨਾ ਉਹ ਨਾ ਹੋਵੇ। ਤਾਂ ਇਹ ਰੱਸੇ ਬਰਾਬਰ ਕਰਕੇ ਤੇ ਇਹ ਹੁਣ ਫੇਰ ਦੇਗਾ ਸੁਹਾਗਾ ਜਿਹੜੇ ਥਾਂ ਦੇ ਵਿੱਚ ਇਹਨੇ ਕਣਕ ਕੇਰੀ ਸੀ।
ਤੇ ਆਜੋ ਤੁਸੀਂ ਅੱਗੇ ਦੇਖੋ, ਅੱਗੇ ਇਸ ਕਿਸਾਨ ਨਾਲ ਗੱਲ ਵੀ ਕਰਾਵਾਂਗੇ ਤੇ ਪੁੱਛਾਂਗੇ ਇਹਨੂੰ ਕਿ ਇੱਕ ਦਿਨ ਵਿੱਚ ਇਹਦੇ ਬਲਦ ਕਿੰਨੀ ਥਾਂ ਵਾਹ ਦਿੰਦੇ ਨੇ ਤੇ ਬਲਦਾਂ ਨੂੰ ਖਵਾਉਂਦਾ ਕੀ ਆ। ਉਹ ਸਾਰੀਆਂ ਗੱਲਾਂ ਅਖੀਰ ਤੇ ਹੋਣਗੀਆਂ। ਨਾਲ ਨਾਲ ਜੁੜੇ ਰਿਹਾ ਕਰੋ ਤੇ ਸ਼ੇਅਰ ਕਰਦੇ ਰਿਹਾ ਕਰੋ ਮਿੱਤਰੋ। ਕਿੰਨੀਆਂ ਸੋਹਣੀਆਂ ਚੀਜ਼ਾਂ ਉਸ ਪੁਰਾਤਨ ਪੰਜਾਬ ਦੀਆਂ, ਉਹਨਾਂ ਬਜ਼ੁਰਗਾਂ ਦੀਆਂ ਗੱਲਾਂ ਤੁਹਾਡੇ ਨਾਲ ਮੈਂ ਕਰਵਾਉਣਾ ਵਾ। ਤੱਤਾ ਬਣੇ ਅਖਾਰ ਹੋ ਗਈ ਕਰਮਾਂ ਵਾਲਿਆ। ਕਿਸਾਨ ਹੁਣ ਜਿਹੜੀ ਕਣਕ ਬੀਜੀ ਸੀ ਉਹਦੇ ਉੱਤੇ ਸੁਹਾਗਾ ਮਾਰ ਰਿਹਾ ਤੇ ਉਹਦੇ ਨਾਲ ਜਿਹੜੀ ਹੈ ਬਲਦਾਂ ਦੀ ਤੈਨੂੰ ਅੱਲਾ ਦਾ ਬੋਲੀ ਆ ਜਿਹਦੇ ਨਾਲ ਇਹਨਾਂ ਨੂੰ ਅੱਗੇ ਪਿੱਛੇ ਕਰਦੇ ਆ, ਉਹ ਨਾਲ ਨਾਲ ਉਹ ਬੋਲੀ ਵੀ ਬੋਲਦੇ ਆ। ਤੱਤਾ ਬਣੇ ਤਹਾਂ ਬਣੇ ਤੈਨੂੰ ਅੱਲਾ ਦਾ ਆਸਰਾ ਤਹਾਂ। ਦੇਖੋ ਕਿਵੇਂ ਕਿਸਾਨ ਦੀ ਬੋਲੀ ਜਿਹੜੀ ਆ ਉਹ ਪਸ਼ੂ ਸਮਝ ਜਾਂਦੇ ਆ। ਹਟ ਰੇ ਹਟ ਪੁੱਤ ਹਟ। ਜਿਵੇਂ ਕਹਿੰਦੇ ਨਾ ਜ਼ਰੂਰ ਹੈ ਪੰਜਾਬ ਧਾਹਾਂ ਮਾਰ ਬੇਲੀਆ, ਮੁੱਕ ਗਈ ਤਰਿੰਜਣਾ ਚੋਂ ਚਰਖੇ ਦੀ ਘੂਕ, ਉਵੇਂ ਮੁੱਕੀ ਜਾਂਦਾ ਦਿਲਾਂ ਚੋਂ ਪਿਆਰ ਬੇਲੀਆ। ਸਾਈਡ ਤੇ ਹੋ ਜਾ, ਸਾਈਡ ਤੇ। ਪਸ਼ੂਆਂ ਦੇ ਨਾਲ ਜਿਹੜੀ ਵਾਹੀ ਆ ਹਟ ਹਟ ਉਰੇ ਪੁੱਤ ਕਿੰਨੀ ਔਖੀ ਹੁੰਦੀ ਸੀ। ਕਿਸ ਤਰੀਕੇ ਦੇ ਨਾਲ ਕਿਸਾਨ ਸਵੇਰੇ ਉੱਠ ਕੇ ਜਾ ਕੇ ਬਲਦਾਂ ਨਾਲ ਉਰੇ ਰੱਖ, ਤੈਨੂੰ ਖੈਰ ਹੋ ਗਈ ਸੋਨੇ ਲਾਲ ਨੂੰ। ਉਸ ਤੋਂ ਬਾਅਦ ਪਾਣੀ ਦੇ ਕੋਈ ਪ੍ਰਬੰਧ ਨਹੀਂ ਸੀ ਹੁੰਦੇ, ਜਾਂ ਬਰਸਾਤਾਂ ਤੇ ਆਸਰਾ ਹੁੰਦਾ ਸੀ ਤੇ ਜਾਂ ਖੂਹਾਂ ਦਾ ਆਸਰਾ ਕਿਸਾਨੀ ਨੂੰ ਹੁੰਦਾ ਸੀਗਾ। ਅੱਜ ਕੱਲ ਮੋਟਰਾਂ ਵੀ ਆ ਗਈਆਂ, ਟਰੈਕਟਰ ਵੀ ਆ ਗਏ, ਕਿਸਾਨੀ ਸੌਖੀ ਹੋ ਗਈ ਆ। ਇਹ ਪੁਰਾਣੀ ਕਿਸਾਨੀ ਦਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੁਰਾਣੇ ਕਿਸਾਨ ਜਿਹੜੇ ਆ ਉਹ ਕਿੰਨੀ ਮਿਹਨਤ ਕਰਦੇ ਹੁੰਦੇ ਸੀਗੇ ਤੇ ਕਿੰਨੀ ਮਿਹਨਤ ਕਰਨ ਤੋਂ ਬਾਅਦ ਰੋਟੀ ਉਹਨਾਂ ਦੇ ਬੱਚਿਆਂ ਨੂੰ ਨਸੀਬ ਹੁੰਦੀ ਸੀ। ਆ ਰੱਖ ਲਾ, ਤੈਨੂੰ ਅੱਲਾ ਦਾ ਆਸਰਾ ਤਹਾਂ। ਤੱਤਾ ਬਣੇ। ਸੋ ਇਹ ਆ ਉਹ ਪੁਰਾਣੀ ਖੇਤੀ ਕਰਨ ਦੇ ਤਰੀਕੇ ਜਿਹੜੇ ਤੁਹਾਨੂੰ ਅਸੀਂ ਦਿਖਾਏ ਆ। ਮੈਨੂੰ ਲੱਗਦਾ ਕਿ ਸਾਡਾ ਤੁਹਾਨੂੰ ਬਹੁਤ ਚੰਗਾ ਲੱਗਾ ਹੋਊਗਾ ਤੇ ਤੁਸੀਂ ਇਸ ਨੂੰ ਪੂਰਾ ਇੰਜੋਏ ਕੀਤਾ ਹੋਊਗਾ ਤੇ ਬੱਚਿਆਂ ਨੂੰ ਵੀ ਪਤਾ ਲੱਗਾ ਹੋਊਗਾ ਕਿ ਕਿਸਾਨ ਜਿਹੜੇ ਆ ਉਹ ਕਿਸ ਤਰੀਕੇ ਦੇ ਨਾਲ ਪੁਰਾਣੇ ਸਮਿਆਂ ਦੇ ਵਿੱਚ ਖੇਤੀ ਕਰਦੇ ਸੀ, ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ, ਤੇ ਕਿਵੇਂ ਉਹ ਕਣਕਾਂ ਬੀਜਦੇ ਸੀਗੇ। ਉਹ ਤੈਨੂੰ ਕਰਮਾਂ ਵਾਲਿਆ ਖੈਰ ਹੋ ਗਈ ਉਰੇ। ਕੱਲੀ ਕਣਕ ਹੀ ਨਹੀਂ, ਜਦੋਂ ਕਿਤੇ ਝੋਨੇ ਦੀ ਫਸਲ ਜਦੋਂ ਬੀਜੀ ਜਾਂਦੀ ਸੀ ਉਦੋਂ ਜਿਹੜਾ ਰਫੱਡ ਮਾਰੀਦਾ ਸੀ, ਕੱਦੂ ਕਰੀਦਾ ਸੀ, ਉਹ ਵੀ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਹੀ ਕਿਸਾਨ ਸੁਹਾਗਾ ਉਹਦੇ ਚ ਮਾਰਦੇ ਸੀ, ਹਲ ਮਾਰਦੇ ਸੀਗੇ। ਤੇ ਅੱਜ ਕਣਕ ਦੀ ਬਿਜਾਈ ਆ, ਸੋ ਤੁਸੀਂ ਦੇਖਿਆ ਕਰਮਾਂ ਵਾਲਿਆ ਤਹਾਂ ਉਹਨੇ ਆਪਣਾ ਸੁਹਾਗਾ ਜਿਹੜਾ ਉਹ ਫਾਈਨਲ ਕਰ ਲਿਆ। ਆ ਜਾ ਉਰੇ। ਕਿੰਨੇ ਸਬਰ ਦੇ ਨਾਲ ਦੇਖੋ ਤੁਸੀਂ ਪਸ਼ੂ ਜਿਹੜੇ ਆ ਉਹਨਾਂ ਨੂੰ ਪਤਾ ਹੈ ਕਿ ਸਾਰਾ ਕੰਮ ਮੁਕਾ ਕੇ ਹੀ ਸਾਨੂੰ ਜਿਹੜਾ ਹੈਗਾ ਵੇਲ ਮਿਲਣੀ ਆ, ਛੁੱਟੀ ਮਿਲਣੀ ਆ। ਤਾਂ ਇਹ ਕਿਸਾਨ ਜਿਹੜੇ ਆ ਇੱਕ ਵੱਖਰੀ ਕਿਸਮ ਦੀ ਖੁਰਾਕ ਵੀ ਇਹਨਾਂ ਨੂੰ ਦਿੰਦੇ ਆ। ਜਿਵੇਂ ਜਿਵੇਂ ਮੌਸਮ ਬਦਲਦਾ ਉਵੇਂ ਉਵੇਂ ਇਹਨਾਂ ਬਲਦਾਂ ਨੂੰ ਤੇਲ ਜਾਂ ਹੋਰ ਵੱਖਰੀਆਂ ਕੌੜੀਆਂ ਕਸੈਲੀਆਂ ਚੀਜ਼ਾਂ ਵੀ ਦਿੰਦੇ ਆ ਤਾਂ ਕਿ ਇਹਨਾਂ 'ਚ ਤਾਕਤ ਬਣੀ ਰਵੇ। ਹੁਣ ਕਰਦੇ ਕਿਸਾਨ ਨਾਲ ਗੱਲ ਤੇ ਆਜੋ ਸੁਣੋ ਤੁਸੀਂ ਕਿਸਾਨ ਕੀ ਕਹਿੰਦਾ, ਕਿੰਨੀ ਇਹਨਾਂ ਤੋਂ ਆਮਦਨ ਤੇ ਕਿੰਨੀ ਪੈਲੀ ਵਾਹੁੰਦਾ। ਆਜੋ ਸੁਣੋ। 45। ਅੱਛਾ, ਤੇ ਇਹਦੇ ਸਾਈਡਾਂ ਤੇ ਕਿੱਲੀਆਂ ਹੀ ਠੋਕੀਆਂ ਉਹਨਾਂ ਨੂੰ ਅਰਲੀਆਂ ਅਰਲੀ ਕਹਿੰਦੇ ਜੀ। ਹਾਂਜੀ। ਅੱਛਾ ਚਲੋ ਲਾ ਬਸ ਖੋਲ ਲਓ ਤੁਸੀਂ। ਅੱਲਾ ਵਾਸ। ਤੇ ਸਾਰੇ ਦਿਨ ਚ ਕਿਸਾਨ ਜੇ ਹਲ ਵਾਵੇ ਤੇ ਕਿੰਨੀ ਪੈਲੀ ਵਾਹ ਲੈਂਦਾ? ਆ ਡਰਿਲ ਦਾ ਕਿ ਜਾਂ ਆਪਣਾ ਇਕੱਲਾ ਹਲ ਕਿੱਲਾ ਬਾਲ ਲੈਂਦਾ ਬੰਦਾ। 1 ਕਿੱਲਾ ਵਗ ਜਾਂਦਾ? ਹਾਂਜੀ, ਕਿੱਲਾ ਬਾਹ ਕੇ ਸੁਹਾਗ ਲੈਂਦਾ। ਤੇ ਪਸ਼ੂ ਥੱਕਦੇ ਨਹੀਂ ਜੀ? ਥੱਕਦੇ ਇਹਨਾਂ ਨੂੰ ਗੁਜਾਬ ਵੀ ਪੂਰੀ ਦੇਣੀ ਪੈਂਦੀ ਹੈ ਨਾ। ਅੱਛਾ ਜੀ। ਹਾਂਜੀ। ਤੇ ਖੁਰਾਕ ਦੂਜੇ ਪਸ਼ੂਆਂ ਨੂੰ ਵੱਖਰੀ ਦਿੰਦੇ ਹੋ? ਹਾਂਜੀ, ਇਹਨਾਂ ਨੂੰ ਇਹ ਆਪਣਾ ਘੇ ਦੇਈਦਾ, ਵਿੱਚ ਹਾਲੋਂ ਪਾ ਕੇ ਤੇ ਕਾੜ ਕੇ ਗੁੜ ਪਾ ਕੇ ਦੇਈਦਾ। ਅੱਛਾ। ਹਾਂਜੀ। ਇਹ ਦੂਜੇ ਪਸ਼ੂਆਂ ਨੂੰ ਵੱਖਰਾ ਦਿੰਦੇ ਹੋ ਰਸਮ? ਹਾਂ, ਜੋ ਉਹਨਾਂ ਨੂੰ ਦੂਸਰਾ ਉਹਦੀ ਮੰਮਣੀ ਹੁੰਦੀ ਆ ਜਾਂ ਆਪਣਾ ਖਾਲ ਬੰਡਾ ਜੇ ਉਹ। ਤੇ ਤੁਸੀਂ ਇਹਨਾਂ ਨਾਲ ਕਿੰਨੀ ਥਾਂ ਵਾਹੁੰਦੇ ਹੋ ਹਰ ਸਾਲ? ਹਰ ਸਾਲ ਤਾਂ ਮਾਸ਼ਾਅੱਲਾ ਇਹਨਾਂ ਦਾ ਅਸੀਂ ਤਾਂ ਕਿੱਲਿਆਂ ਦੇ ਕਿੱਲੇ ਘੇਰ ਲਈ ਦੇ ਕਣਕ ਦੇ। ਅੱਛਾ ਜੀ। ਅੱਜ ਵੀ 6-7 ਕਨਾਲ ਥਾਂ ਘੇਰਿਆ, ਉਹਦਾ ਕਿੱਲਾ ਵੀ ਘੇਰ ਲਈਦਾ, 2 ਕਿੱਲੇ ਵੀ ਕੱਢ ਲਈਦੇ ਇੱਕ ਜਗ੍ਹਾ ਹੋਵੇ ਤਾਂ। ਅੱਛਾ, ਕਿਰਾਏ ਤੇ ਕਰਦੇ ਹੋ ਕਿ ਆਪਦੀ ਵਾਹੁੰਦੇ ਹੋ? ਆਪਣੀ ਵੀ ਵਾਹੁੰਦੇ ਆ ਤੇ ਕਿਰਾਏ ਤੇ ਵੀ ਕਰਦੇ ਆ। ਕਿਰਾਇਆ ਕੀ ਰੇਟ ਲੈਂਦੇ ਹੋ ਕਿੱਲਾ ਜੇ ਵਾਹੁੰਦੇ ਹੋ ਤਾਂ ਬੀਜਦੇ ਹੋ ਤਾਂ? ਕਿੱਲੇ ਦੀ 1000 ਰੁਪਇਆ, ਆਪਣਾ ਵਿਗੇ ਦੀ 1000 ਰੁਪਇਆ ਚੱਲਦੀ ਹੈ ਟਰੈਕਟਰ ਵਾਲੀ ਵਾਹੀ ਆ। ਵਾਹੀ? ਹਾਂਜੀ। ਤੇ ਬਿਜਾਈ ਜਿਹੜੀ ਇਹਦੀ ਹੈਗੀ ਆ ਆਪਣਾ 3000 ਰੁਪਇਆ। 3000 ਕਿੱਲੇ ਦਾ। ਅੱਛਾ ਬਮਾਏ ਸੁਹਾਗਾ ਵਿੱਚ ਹੀ। ਅੱਛਾ, ਨਾਲ ਕਿਰਾਇਆ ਵੀ ਕਰ ਲੈਂਦੇ ਹੋ? ਨਾਲ ਕਿਰਾਇਆ ਆ ਵੀ ਕਿਰਾਏ ਦਾ ਕੀਤਾ। ਅੱਛਾ, ਇਹ ਵੀ ਕਿਰਾਏ ਦਾ ਸੀ? ਇਹ ਵੀ ਕਿਰਾਏ ਦਾ। ਠੀਕ ਹੈ ਜੀ, ਥੈਂਕ ਯੂ। ਆਪਣੀ ਜਾਤੀ ਜ਼ਮੀਨ ਕੋਈ ਨਹੀਂ ਹੈਗੀ। ਅੱਛਾ। ਮਿਹਨਤ ਆਪਣੀ ਕਰਦੇ ਪਏ। ਮਿਹਨਤ ਕਰਦੇ ਹੋ ਤੁਸੀਂ? ਮਿਹਨਤ ਕਰਦੇ। ਚਲੋ ਵਧੀਆ। ਟਰੈਕਟਰ ਆ ਗਏ ਤੇ ਟਰੈਕਟਰਾਂ ਨਾਲ ਤੁਹਾਨੂੰ ਫਰਕ ਨਹੀਂ ਪਿਆ? ਫਿਰ ਟਰੈਕਟਰ ਆਪਦਾ ਕੰਮ ਕਰਨ ਲੱਗ ਗਏ ਤੇ ਇਹਨਾਂ ਨੂੰ ਕੰਮ ਘੱਟ ਨਹੀਂ ਗਿਆ ਇਹਨਾਂ ਦਾ? ਇਹਨਾਂ ਦਾ ਕੰਮ ਬਹੁਤ ਆ ਜੇ ਕਰਨਾ ਹੋਵੇ ਤਾਂ।
ਅੱਛਾ। ਮੁੱਕਦਾ ਹੀ ਨਹੀਂ। ਲੋਕੀ ਇੱਥੇ ਜਰਾ ਪੈਸੇ ਤੋਂ ਥੋੜੇ ਜਿਹੇ ਨਾ ਫਿਰ ਗੇੜੇ ਉਨੇ ਲਵਾਉਂਦੇ ਜਿੰਨੇ ਮਾਂ ਜਿਹੜੇ ਡਰੇਲ ਦੇ ਹੁੰਦੇ ਆ। ਅੱਛਾ ਜੀ। ਉਹ ਇਸ ਕਰਕੇ ਥੋੜਾ ਜਿਹਾ ਕੰਮ ਘਟਾਇਆ ਹੈ। ਜਿਹੜਾ ਪੈਸੇ ਦੇਵੇ ਨਗਦ ਉਹਦਾ ਕਰ ਦਈਦਾ। ਉਹ ਕੁਛ ਨਹੀਂ ਚੱਲਦਾ ਬੰਦਾ। ਕਦੀ ਕਿਸਾਨ ਨੂੰ ਤੁਸੀਂ ਆਪਦੇ ਜਾਨਵਰਾਂ ਦੇ ਨਾਲ ਗੱਲਾਂ ਕਰਦੇ ਸੁਣਿਆ? ਜੇ ਨਹੀਂ ਸੁਣਿਆ ਤਾਂ ਅੱਜ ਸੁਣ ਲਓ। ਦੇਖੋ ਕਿਸਾਨ ਕਿਵੇਂ ਆਪਣੇ ਬਲਦਾਂ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦਾ। ਤੱਤਾ ਤੱਤਾ, ਪੈਰ ਪੈਰ, ਉੱਪਰ ਉੱਪਰ, ਹੇਠਾਂ ਹੇਠਾਂ, ਇਹ ਕਿਵੇਂ ਗੱਲਾਂ ਕਰਦਾ ਤੇ ਕਿਵੇਂ ਸਮਝਦੇ ਨੇ। ਦੇਖੋ ਸਾਰੀ ਸਟੋਰੀ। ਲੈਲਪੁਰ ਦਾ ਨਾਂ ਜੱਗੇ ਜੱਟ ਨਾਲ ਜੁੜਿਆ। ਜੱਗੇ ਮਾਰਿਆ ਲੈਲਪੁਰ ਡਾਕਾ। ਅੱਜ ਤੁਹਾਨੂੰ ਫਿਰ ਲੈਲਪੁਰ ਲੈ ਕੇ ਆਏ ਆ। ਲਹਿੰਦੇ ਪੰਜਾਬ ਦੇ ਲੈਲਪੁਰ ਦਾ ਇਹ ਪਿੰਡ ਆ ਚੀਚਾ। ਚੀਚਾ 254। ਚੀਚਾ ਪਿੰਡ ਫੈਸਲਾਬਾਦੋਂ ਤੁਰੀਏ ਤਾਂ ਉਕਾੜੇ ਤੇ ਸਮੁੰਦਰੀ ਨੂੰ ਜਿਹੜੀ ਸੜਕ ਜਾਂਦੀ ਆ ਉਹਦੇ ਬਿਲਕੁਲ ਉੱਪਰ ਆ। ਤਾਂ ਇਸ ਪਿੰਡ ਦੇ ਵਿੱਚ ਆਪਾਂ ਇਸ ਕਿਸਾਨ ਦੇ ਨਾਲ ਕਰਾਂਗੇ ਗੱਲਾਂ ਬਾਤਾਂ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਕਿਵੇਂ ਹੁੰਦੀ ਸੀ ਪੁਰਾਣੀ ਖੇਤੀ। ਨਾਲੇ ਕਣਕ ਬੀਜਾਂਗੇ ਤੇ ਫਿਰ ਮਾਰਾਂਗੇ ਸੁਹਾਗਾ। ਆਜੋ ਮੇਰੇ ਨਾਲ। ਸੁਣ ਕੁੱਕੜ ਦੀ ਬਾਂਗ ਨੂੰ ਜਾਗ ਪਏ ਕਿਰਸਾਨ। ਹੱਥੀਂ ਦੰਦਲ ਦਾਤੀਆਂ ਖੇਤਾਂ ਦੇ ਵੱਲ ਜਾਣ। ਚਿੜੀ ਚੂਕਦੀ ਟਹਿਣੀਏ ਨੈਣਾ ਵਿੱਚ ਖੁਮਾਰ। ਸਾਂ ਸਾਂ ਕਰਦੀ ਸਿਰਾਂ ਤੋਂ ਉੱਡ ਜਾਂਦੀ ਕੋਈ ਡਾਰ। ਅੱਜ ਦੇ ਤਕਨੀਕੀ ਯੁੱਗ ਦੇ ਵਿੱਚ ਕਿਸਾਨ ਟਰੈਕਟਰ ਲੈ ਕੇ ਸੈਂਕੜੇ ਏਕੜ ਪੈਲੀ ਵਾਹ ਕੇ ਸ਼ਾਮ ਨੂੰ ਘਰੇ ਆ ਜਾਂਦਾ ਹੈ। ਪਰ ਉਦੋਂ ਇੱਕ ਹੀ ਹਲ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਸਾਂ ਅੱਧਾ ਕਿੱਲਾ ਜ਼ਮੀਨ ਵਾਹੀ ਜਾਂਦੀ ਸੀ। ਆਜੋ ਦੇਖੋ ਤੁਸੀਂ ਕਿੰਨੇ ਪਿਆਰ ਦੇ ਨਾਲ ਕਿਸਾਨ ਬਲਦਾਂ ਨਾਲ ਗੱਲਾਂ ਕਰਦਾ ਹੈ। ਕਣਕ ਬੀਜਣ ਲਈ ਜ਼ਮੀਨ ਪਹਿਲਾਂ ਤਿਆਰ ਕੀਤੀ ਹੋਈ ਆ। ਤਾਂ ਡਰਿੱਲ ਦੇ ਨਾਲ 4 ਪੋਰੀਆਂ ਨੇ, 4 ਓਰਾਂ ਨੇ ਡਰਿੱਲ ਦੀਆਂ। ਉਹਦੇ ਨਾਲ ਕਣਕ ਬੀਜਦਾ ਪਿਆ ਵਾ। ਦੇਖੋ ਸਾਡੇ ਇਹ ਚੀਜ਼ਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ ਕਿਤੇ ਵੀ ਸਾਨੂੰ ਇਹ ਦੇਖਣ ਲਈ ਨਹੀਂ ਮਿਲਦਾ ਕਿ ਬਲਦਾਂ ਨਾਲ ਖੇਤੀ ਅੱਜ ਵੀ ਹੁੰਦੀ ਹੋਵੇ। ਤਾਂ ਡਰਿੱਲ ਤੋਂ ਬਾਅਦ ਕਣਕ ਕੇਰਨ ਤੋਂ ਬਾਅਦ ਸੁਹਾਗਾ ਫੇਰਿਆ ਜਾਊਗਾ। ਬਲਦਾਂ ਦੀ ਵਾਹੀ ਜਿਹੜੀ ਆ ਉਹ ਕਿੰਨੀ ਔਖੀ ਹੁੰਦੀ ਆ। ਜਿੱਥੇ ਪਸ਼ੂ ਔਖੇ ਹੁੰਦੇ ਉੱਥੇ ਨਾਲ ਕਿਸਾਨ ਨੂੰ ਵੀ ਜਿਹੜਾ ਹੈਗਾ ਪੂਰੀ ਮੁਸ਼ੱਕਤ ਕਰਨੀ ਪੈਂਦੀ ਆ। ਇਹ ਡਰਿੱਲ ਦੇ ਨਾਲ ਕਣਕ ਦੀ ਬਿਜਾਈ ਹੋ ਰਹੀ ਆ। ਤੇ ਇਹ ਪਹਿਲਾਂ ਇਸੇ ਤਰੀਕੇ ਦੇ ਨਾਲ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ। ਤੇ ਜਿਹੜੇ ਕਿਸਾਨ ਆ ਉਹ ਸਵੇਰੇ ਤੜਕੇ ਉੱਠ ਕੇ ਕੁੱਕੜ ਦੀ ਬਾਂਗ ਦੇ ਨਾਲ ਕਿਸਾਨ ਉੱਠਦਾ ਸੀਗਾ ਤੇ ਆਪਣੇ ਖੇਤਾਂ 'ਚ ਜਾ ਕੇ ਵਾਹੀ ਕਰਦਾ ਸੀਗਾ। ਸੋ ਇਹ ਵੇਖੋ ਤੁਸੀਂ ਅੱਜ ਵੀ ਬੜੇ ਸਮਿਆਂ ਬਾਅਦ ਅੱਜ ਡਰਿੱਲ ਵੇਖਣ ਨੂੰ ਮਿਲੀ ਹੈ ਕਿ ਡਰਿੱਲ ਦੇ ਨਾਲ ਉਹ ਵੀ ਪਸ਼ੂਆਂ ਦੇ ਨਾਲ ਜਿਹੜੀ ਹੈਗੀ ਆ ਖੇਤੀ ਉਹ ਕਿਸਾਨ ਕਰ ਰਹੇ ਆ। ਕਿਸਾਨ ਆਪਣੇ ਪਸ਼ੂਆਂ ਦੇ ਨਾਲ ਜਿਹੜੀਆਂ ਗੱਲਾਂ ਕਰ ਰਿਹਾ, ਜਿਹੜਾ ਉਹਨਾਂ ਨੂੰ ਇਸ਼ਾਰੇ ਕਰ ਰਿਹਾ, ਇਹ ਰਮਜ਼ਾਂ ਜਿਹੜੀਆਂ ਕਿਸਾਨ ਦੀਆਂ ਸਿਰਫ ਉਹਦੇ ਪਸ਼ੂ ਸਮਝ ਸਕਦੇ ਆ। ਜਿਵੇਂ ਤੱਤਾ ਤੱਤਾ, ਪੈਰ ਪੈਰ, ਹੇਠਾਂ ਹੇਠਾਂ ਕਹੀ ਜਾਂਦਾ, ਕਦੀ ਕਹਿੰਦਾ ਉੱਪਰ ਚੱਲ, ਵੱਟ ਵਾਲੇ ਪਾਸੇ ਨਹੀਂ ਜਾਣਾ, ਵੱਟ ਤੋਂ ਥੱਲੇ ਕਿਵੇਂ ਰਹਿਣਾ, ਸਿੱਧਾ ਤੁਰਨਾ ਹੈ। ਠੀਕ ਹੈ ਜੀ। ਉੱਪਰਲੇ ਦੇ ਇਸ਼ਾਰੇ ਵੱਖਰੇ ਆ, ਹੇਠਲੇ ਬਲਦ ਯਾਨੀ ਖੱਬੇ ਪਾਸੇ ਵਾਲੇ ਦੇ ਵੱਖਰੇ ਆ, ਸੱਜੇ ਪਾਸੇ ਵਾਲੇ ਦੇ ਇਸ਼ਾਰੇ ਵੱਖਰੇ ਆ। ਜਦੋਂ ਉਹਨੂੰ ਇਸ਼ਾਰਾ ਕਰਦਾ ਤਾਂ ਉਹ ਬਲਦ ਆਪਦੇ ਵਾਲੇ ਪਾਸੇ ਖਿੱਚਦਾ। ਜਦੋਂ ਹੇਠਲੇ ਨੂੰ ਇਸ਼ਾਰਾ ਕਰਦਾ ਤਾਂ ਹੇਠਲਾ ਬਲਦ ਆਪਦੇ ਵਾਲੇ ਪਾਸੇ ਖਿੱਚਦਾ ਤੇ ਪਰਲਾ ਘੁੰਮ ਕੇ ਗੇੜਾ ਲੈ ਆਉਂਦਾ। ਪਰਲੇ ਬਲਦ ਨੂੰ ਉੱਪਰ ਵਾਲਾ, ਉੱਤੇ ਵਾਲਾ ਬਲਦ ਕਹਿੰਦੇ। ਜਿਹੜਾ ਤਗੜਾ ਬਲਦ ਹੁੰਦਾ ਜਾਂ ਸਿਆਣਾ ਬਲਦ ਹੁੰਦਾ ਉਹਨੂੰ ਉੱਤੇ ਵਾਲੇ ਪਾਸੇ ਲਾਉਂਦੇ ਆ, ਕਿਉਂਕਿ ਗੇੜਾ ਖੱਬੇ ਪਾਸੇ ਨੂੰ ਮੁੜਨਾ ਹੁੰਦਾ। ਇਸ ਕਰਕੇ ਸੱਜੇ ਪਾਸੇ ਜਿਹੜਾ ਬਲਦ ਲੱਗਦਾ ਉਹ ਤਗੜਾ ਬਲਦ ਜਿਹੜਾ ਹੁੰਦਾ ਜ਼ੋਰ 'ਚ ਉਹਨੂੰ ਲਾਉਂਦੇ ਆ। ਉਹਦਾ ਜ਼ੋਰ ਜ਼ਿਆਦਾ ਲੱਗਦਾ। ਜਦੋਂ ਉੱਤੋਂ ਦੀ ਘੁੰਮ ਕੇ ਆਉਂਦਾ ਉਹਨੂੰ ਘੇਰਾ ਵੀ ਜ਼ਿਆਦਾ ਪੈਂਦਾ, ਕਿਉਂਕਿ ਹੇਠਲੇ ਨੇ ਨਾਲ ਹੀ ਮੁੜ ਪੈਣਾ, ਉੱਪਰਲੇ ਨੇ ਉੱਪਰ ਦੀ ਘੁੰਮ ਕੇ ਉਹਨੂੰ ਘੇਰਾ ਵੀ ਜ਼ਿਆਦਾ ਪੈਣਾ। ਸੋ ਇਹ ਕਈ ਤਰ੍ਹਾਂ ਦੀਆਂ ਜਿਹੜੀਆਂ ਹੈਗੇ ਸੀ ਕੰਮਕਾਰ, ਜਾਂ ਕਈ ਤਰ੍ਹਾਂ ਦੇ ਇਹਨਾਂ ਨੂੰ ਪਸ਼ੂਆਂ ਨੂੰ ਬੁਲਾਉਣ ਦੇ, ਪਸ਼ੂਆਂ ਨੂੰ ਸਮਝਾਉਣ ਦੇ ਕਈ ਸ਼ਬਦ ਸੀ ਉਹਨਾਂ ਸਮੇਂ, ਜੋ ਸਾਰੇ ਹੁਣ ਗਵਾ ਚੁੱਕੇ ਆ। ਇਹ ਵੀਡੀਓ ਜਿਹੜੀ ਆ ਇਹ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਅਤੇ ਉਹਦੇ ਨਾਲ ਨਾਲ ਬਜ਼ੁਰਗਾਂ ਨੂੰ ਵੀ ਦਿਖਾਇਓ। ਆਪਦਾ ਪੁਰਾਣਾ ਪੰਜਾਬ ਦੇਖ ਕੇ ਉਹ ਖੁਸ਼ ਹੋਣਗੇ ਤੇ ਅੱਗੇ ਵੀ ਨਾਲ ਤੁਸੀਂ ਦੇਖੀ ਜਾਓ। ਅਖੀਰ ਤੇ ਆਪਾਂ ਇਸ ਵੀਰ ਨਾਲ ਗੱਲ ਵੀ ਕਰਾਂਗੇ ਕਿ ਇਹ ਦਿਹਾੜੀ 'ਚ ਕਿੰਨੀ ਪੈਲੀ ਵਾਹ ਲੈਂਦਾ, ਤਾਂ ਕੀ ਇਹ ਕਿਰਾਇਆ ਵੀ ਕਰਦਾ, ਜੇ ਕਿਰਾਇਆ ਕਰਦਾ ਤੇ ਉਹ ਕਿੰਨਾ ਆ, ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਬਸ ਤੁਸੀਂ ਮੇਰੇ ਨਾਲ ਜੁੜੇ ਰਹੋ ਅਖੀਰ ਤੱਕ। ਆਜੋ। ਜਿਵੇਂ ਹੁਣ ਦੇ ਤਕਨੀਕੀ ਯੁੱਗ ਦੇ ਵਿੱਚ ਡਰਿੱਲ ਨੂੰ ਉੱਚਾ ਨੀਵਾਂ ਕੀਤਾ ਜਾਂਦਾ ਹੈ, ਉਵੇਂ ਇਹ ਜਿਹੜੀਆਂ ਡਰਿੱਲਾਂ ਹੈ ਇਹਨਾਂ ਨੂੰ ਵੀ ਉੱਚਾ ਨੀਵਾਂ ਕਰਨ ਦੀ ਤਕਨੀਕ ਸੀ। ਕਿੰਨਾ ਕੁ ਫਾਲਾ ਤੁਸੀਂ ਥੱਲੇ, ਕਿੰਨੀ ਡੂੰਘੀ ਕਣਕ ਕੇਰਨੀ ਆ, ਕਿੰਨੀ ਉੱਚੀ ਰੱਖਣੀ ਆ। ਜ਼ਮੀਨ ਜ਼ਿਆਦਾ ਗਿੱਲੀ ਹੈ ਤਾਂ ਉੱਚੀ ਰੱਖਣੀ ਆ, ਜੇ ਵੱਤਰ ਘੱਟ ਆ ਤਾਂ ਡੂੰਘਾ ਫਾਲਾ ਜਾਣਾ ਚਾਹੀਦਾ। ਇਹਦੀ ਸੈਟਿੰਗ ਜਿਹੜੀ ਆ ਉਹ ਵੀ ਦਿੱਤੀ ਹੋਈ ਸੀ।
ਲਓ ਜੀ, ਕਿਸਾਨ ਨੇ ਡਰਿੱਲ ਲਈ ਜੇ ਖੋਲ ਤੇ ਡਰਿੱਲ ਬੰਦ ਕਰਕੇ ਹੁਣ ਇਹਨੇ ਰੇੜੇ ਤੇ ਲੱਦ ਲੈਣੀ ਆ। ਤੇ ਉਧਰੋਂ ਜਿਹੜਾ ਹੈਗਾ ਮਸਜਿਦ ਦੇ ਵਿੱਚੋਂ ਨਮਾਜ਼ ਪੜ੍ਹਨ ਦੀ ਆਵਾਜ਼ ਵੀ ਤੁਹਾਨੂੰ ਮੱਠੀ ਮੱਠੀ ਸੁਣਾਈ ਦਿੰਦੀ ਹੋਵੇਗੀ। ਕਿੰਨਾ ਸੋਹਣਾ ਦ੍ਰਿਸ਼ ਆ ਪੰਜਾਬ ਦਾ। ਕਿਤੇ ਗੁਰਦੁਆਰਿਆਂ ਚੋਂ ਸਾਡੇ ਪਾਠੀ ਸਾਹਿਬਾਨ ਬੋਲਦੇ ਨੇ, ਕਿਤੇ ਮੰਦਰਾਂ ਦੀ ਆਵਾਜ਼ ਆਉਂਦੀ ਆ, ਕਿਤੇ ਮਸਜਿਦਾਂ ਦੇ ਵਿੱਚੋਂ ਮੌਲਵੀ ਸਾਹਿਬ ਜਿਹੜਾ ਉਹ ਬੋਲ ਰਹੇ ਹੁੰਦੇ ਨੇ। ਤਾਂ ਇਹਨੇ ਹੁਣ ਰੇੜੇ ਤੇ ਲੱਦ ਲੈਣਾ ਤੇ ਫਿਰ ਪਾ ਲੈਣਾ ਸੁਹਾਗਾ। ਡਰਿੱਲ ਦੇ ਅਗਲੇ ਬੰਨੇ ਜਿਹੜੀ ਆ ਲੱਕੜ ਇਹਨੇ ਫੜੀ ਹੋਈ ਆ, ਇਹਨੂੰ ਬੇਲ ਕਹਿੰਦੇ ਆ। ਤੇ ਇਵੇਂ ਹਲ ਦਾ ਫਾਲਾ ਹੁੰਦਾ ਪਿੱਛੇ, ਤੇ ਉਹਦੀ ਬੇਲ ਜਿਹੜੀ ਆ ਉਹ ਅੱਗੇ ਪੰਜਾਲੀ ਦੇ ਵਿੱਚ ਫਸਾ ਕੇ ਤੇ ਉਹਨੂੰ ਬੰਨ੍ਹ ਦਿੱਤਾ ਜਾਂਦਾ ਰੱਸਿਆਂ ਦੇ ਨਾਲ। ਲਓ ਜੀ, ਇਹ ਸੁਹਾਗਾ ਹੈ, ਛੋਟਾ ਸੁਹਾਗਾ ਜਿਹੜਾ ਹੈਗਾ ਉਹ ਬਲਦਾਂ ਦੇ ਪਿੱਛੇ ਪਾ ਕੇ ਕਿਸਾਨ ਜਿਹੜੇ ਆ ਉਹ ਸੁਹਾਗਾ ਫੇਰਦੇ ਹੁੰਦੇ ਸੀ। ਇਹ ਪੰਜਾਲੀ ਬਲਦਾਂ ਨੂੰ ਪਾਈ ਹੋਈ ਆ, ਮੈਂ ਅਗਲੇ ਸਿਰੇ ਤੋਂ ਵੀ ਦਿਖਾਵਾਂਗਾ। ਤੇ ਇਹ ਹੁਣ ਰੱਸੇ ਪਾ ਕੇ ਦੋ ਕੰਨੀਆਂ ਤੇ ਸੁਹਾਗੇ ਤੇ ਆਹ ਦੇਖੋ ਇੰਜ ਰੱਸੇ ਪਾ ਕੇ ਇਹਨੂੰ ਬੰਨ੍ਹ ਦਿੱਤਾ ਜਾਂਦਾ ਸੀਗਾ। ਇਹ ਵਲ ਜਾਨੀ ਬਰਾਬਰ ਕਰਨ ਵਾਸਤੇ ਵਲ ਦਿੰਦੇ ਸੀ ਵੀ ਦੋਵੇਂ ਰੱਸੇ ਜਿਹੜੇ ਉਹ ਪ੍ਰੋਪਰ ਬਰਾਬਰ ਹੋ ਜਾਣ, ਤਾਂ ਕਿ ਵੱਧ ਘਾਟ ਜਿਹੜੀ ਹੈ ਨਾ ਉਹ ਨਾ ਹੋਵੇ। ਤਾਂ ਇਹ ਰੱਸੇ ਬਰਾਬਰ ਕਰਕੇ ਤੇ ਇਹ ਹੁਣ ਫੇਰ ਦੇਗਾ ਸੁਹਾਗਾ ਜਿਹੜੇ ਥਾਂ ਦੇ ਵਿੱਚ ਇਹਨੇ ਕਣਕ ਕੇਰੀ ਸੀ। ਤੇ ਆਜੋ ਤੁਸੀਂ ਅੱਗੇ ਦੇਖੋ, ਅੱਗੇ ਇਸ ਕਿਸਾਨ ਨਾਲ ਗੱਲ ਵੀ ਕਰਾਵਾਂਗੇ ਤੇ ਪੁੱਛਾਂਗੇ ਇਹਨੂੰ ਕਿ ਇੱਕ ਦਿਨ ਵਿੱਚ ਇਹਦੇ ਬਲਦ ਕਿੰਨੀ ਥਾਂ ਵਾਹ ਦਿੰਦੇ ਨੇ ਤੇ ਬਲਦਾਂ ਨੂੰ ਖਵਾਉਂਦਾ ਕੀ ਆ। ਉਹ ਸਾਰੀਆਂ ਗੱਲਾਂ ਅਖੀਰ ਤੇ ਹੋਣਗੀਆਂ। ਨਾਲ ਨਾਲ ਜੁੜੇ ਰਿਹਾ ਕਰੋ ਤੇ ਸ਼ੇਅਰ ਕਰਦੇ ਰਿਹਾ ਕਰੋ ਮਿੱਤਰੋ। ਕਿੰਨੀਆਂ ਸੋਹਣੀਆਂ ਚੀਜ਼ਾਂ ਉਸ ਪੁਰਾਤਨ ਪੰਜਾਬ ਦੀਆਂ, ਉਹਨਾਂ ਬਜ਼ੁਰਗਾਂ ਦੀਆਂ ਗੱਲਾਂ ਤੁਹਾਡੇ ਨਾਲ ਮੈਂ ਕਰਵਾਉਣਾ ਵਾ। ਤੱਤਾ ਬਣੇ ਹਖਾਰ ਹੋ ਗਈ ਕਰਮਾਂ ਵਾਲਿਆ। ਕਿਸਾਨ ਹੁਣ ਜਿਹੜੀ ਕਣਕ ਬੀਜੀ ਸੀ ਉਹਦੇ ਉੱਤੇ ਸੁਹਾਗਾ ਮਾਰ ਰਿਹਾ ਤੇ ਉਹਦੇ ਨਾਲ ਜਿਹੜੀ ਆ ਬਲਦਾਂ ਤੈਨੂੰ ਅੱਲਾ ਦਾ ਦੀ ਜਿਹਦੇ ਨਾਲ ਇਹਨਾਂ ਨੂੰ ਅੱਗੇ ਪਿੱਛੇ ਕਰਦੇ ਆ, ਉਹ ਨਾਲ ਨਾਲ ਉਹ ਬੋਲੀ ਵੀ ਬੋਲਦੇ ਆ। ਤੱਤਾ ਬਣੇ ਤਹਾਂ ਬਣੇ ਤੈਨੂੰ ਅੱਲਾ ਦਾ ਆਸਰਾ ਤਹਾਂ। ਦੇਖੋ ਕਿਵੇਂ ਕਿਸਾਨ ਦੀ ਬੋਲੀ ਜਿਹੜੀ ਆ ਉਹ ਪਸ਼ੂ ਸਮਝ ਜਾਂਦੇ ਆ। ਹਟ ਰੇ ਹਟ ਪੁੱਤ ਹਟ। ਜਿਵੇਂ ਕਹਿੰਦੇ ਨਾ, ਅੱਜ ਰੋ ਰਿਹਾ ਪੰਜਾਬ ਧਾਹਾਂ ਮਾਰ ਬੇਲੀਆ, ਮੁੱਕ ਗਈ ਤਰਿੰਜਣਾ ਚੋਂ ਚਰਖੇ ਦੀ ਘੂਕ, ਉਵੇਂ ਮੁੱਕੀ ਜਾਂਦਾ ਦਿਲਾਂ ਚੋਂ ਪਿਆਰ ਵੇਲੀਆ। ਸਾਈਡ ਤੇ ਹੋ ਜਾ, ਸਾਈਡ ਤੇ। ਪਸ਼ੂਆਂ ਦੇ ਨਾਲ ਜਿਹੜੀ ਵਾਹੀ ਆ ਕਿੰਨੀ ਔਖੀ ਹੁੰਦੀ ਸੀ। ਕਿਸ ਤਰੀਕੇ ਦੇ ਨਾਲ ਕਿਸਾਨ ਸਵੇਰੇ ਉੱਠ ਕੇ ਜਾ ਕੇ ਬਲਦਾਂ ਨਾਲ ਆਪਣੇ ਰੱਖ ਤੈਨੂੰ ਖੈਰ ਹੋ ਗਈ ਸੋਹਣੇ ਲਾਲ ਨੂੰ ਸੀ। ਉਸ ਤੋਂ ਬਾਅਦ ਪਾਣੀ ਦੇ ਕੋਈ ਪ੍ਰਬੰਧ ਨਹੀਂ ਸੀ ਹੁੰਦੇ, ਜਾਂ ਬਰਸਾਤਾਂ ਤੇ ਆਸਰਾ ਹੁੰਦਾ ਸੀ ਤੇ ਜਾਂ ਖੂਹਾਂ ਦਾ ਆਸਰਾ ਕਿਸਾਨੀ ਨੂੰ ਹੁੰਦਾ ਸੀਗਾ। ਅੱਜ ਕੱਲ੍ਹ ਮੋਟਰਾਂ ਵੀ ਆ ਗਈਆਂ, ਟਰੈਕਟਰ ਵੀ ਆ ਗਏ, ਕਿਸਾਨੀ ਸੌਖੀ ਹੋ ਗਈ ਆ। ਇਹ ਪੁਰਾਣੀ ਕਿਸਾਨੀ ਦਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੁਰਾਣੇ ਕਿਸਾਨ ਜਿਹੜੇ ਆ ਉਹ ਕਿੰਨੀ ਮਿਹਨਤ ਕਰਦੇ ਹੁੰਦੇ ਸੀਗੇ ਤੇ ਕਿੰਨੀ ਮਿਹਨਤ ਕਰਨ ਤੋਂ ਬਾਅਦ ਰੋਟੀ ਉਹਨਾਂ ਦੇ ਬੱਚਿਆਂ ਨੂੰ ਨਸੀਬ ਹੁੰਦੀ ਸੀ। ਆ ਰੱਖ ਲਾ ਤੈਨੂੰ ਅੱਲਾ ਦਾ ਆਸਰਾ ਤਹਾਂ। ਤੱਤਾ ਬਣੇ। ਸੋ ਇਹ ਆ ਉਹ ਪੁਰਾਣੀ ਖੇਤੀ ਕਰਨ ਦੇ ਤਰੀਕੇ ਜਿਹੜੇ ਤੁਹਾਨੂੰ ਅਸੀਂ ਦਿਖਾਏ ਆ। ਮੈਨੂੰ ਲੱਗਦਾ ਕਿ ਸਾਡਾ ਤੁਹਾਨੂੰ ਬਹੁਤ ਚੰਗਾ ਲੱਗਾ ਹੋਊਗਾ ਤੇ ਤੁਸੀਂ ਇਸ ਨੂੰ ਪੂਰਾ ਇੰਜੋਏ ਕੀਤਾ ਹੋਊਗਾ ਤੇ ਬੱਚਿਆਂ ਨੂੰ ਵੀ ਪਤਾ ਲੱਗਾ ਹੋਊਗਾ ਕਿ ਕਿਸਾਨ ਜਿਹੜੇ ਆ ਉਹ ਕਿਸ ਤਰੀਕੇ ਦੇ ਨਾਲ ਪੁਰਾਣੇ ਸਮਿਆਂ ਦੇ ਵਿੱਚ ਖੇਤੀ ਕਰਦੇ ਸੀ, ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ, ਤੇ ਕਿਵੇਂ ਉਹ ਕਣਕਾਂ ਬੀਜਦੇ ਸੀਗੇ। ਤੈਨੂੰ ਕਰਮਾਂ ਵਾਲਿਆ ਖੈਰ ਹੋ ਗਈ ਉਰੇ। ਕੱਲੀ ਕਣਕ ਹੀ ਨਹੀਂ, ਜਦੋਂ ਕਿਤੇ ਝੋਨੇ ਦੀ ਫਸਲ ਜਦੋਂ ਬੀਜੀ ਜਾਂਦੀ ਸੀ ਉਦੋਂ ਜਿਹੜਾ ਰਫੱਡ ਮਾਰੀਦਾ ਸੀ, ਕੱਦੂ ਕਰੀਦਾ ਸੀ, ਉਹ ਵੀ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਹੀ ਕਿਸਾਨ ਸੁਹਾਗਾ ਉਹਦੇ 'ਚ ਮਾਰਦੇ ਸੀ, ਹਲ ਮਾਰਦੇ ਸੀਗੇ। ਤੇ ਅੱਜ ਕਣਕ ਦੀ ਬਿਜਾਈ ਆ, ਸੋ ਤੁਸੀਂ ਦੇਖਿਆ ਕਰਮਾਂ ਵਾਲਿਆ ਤਹਾਂ ਉਹਨੇ ਆਪਣਾ ਸੁਹਾਗਾ ਜਿਹੜਾ ਉਹ ਫਾਈਨਲ ਕਰ ਲਿਆ। ਆ ਜਾ ਉਰੇ। ਕਿੰਨੇ ਸਬਰ ਦੇ ਨਾਲ ਦੇਖੋ ਤੁਸੀਂ ਪਸ਼ੂ ਜਿਹੜੇ ਆ ਉਹਨਾਂ ਨੂੰ ਪਤਾ ਹੈ ਕਿ ਸਾਰਾ ਕੰਮ ਮੁਕਾ ਕੇ ਹੀ ਸਾਨੂੰ ਜਿਹੜਾ ਹੈਗਾ ਵੇਲ ਮਿਲਣੀ ਆ, ਛੁੱਟੀ ਮਿਲਣੀ ਆ। ਤਾਂ ਇਹ ਕਿਸਾਨ ਜਿਹੜੇ ਆ ਇੱਕ ਵੱਖਰੀ ਕਿਸਮ ਦੀ ਖੁਰਾਕ ਵੀ ਇਹਨਾਂ ਨੂੰ ਦਿੰਦੇ ਆ। ਜਿਵੇਂ ਜਿਵੇਂ ਮੌਸਮ ਬਦਲਦਾ ਉਵੇਂ ਉਵੇਂ ਇਹਨਾਂ ਬਲਦਾਂ ਨੂੰ ਤੇਲ ਜਾਂ ਹੋਰ ਵੱਖਰੀਆਂ ਵੱਖਰੀਆਂ ਕੌੜੀਆਂ ਕਸੈਲੀਆਂ ਚੀਜ਼ਾਂ ਵੀ ਦਿੰਦੇ ਆ ਤਾਂ ਕਿ ਇਹਨਾਂ 'ਚ ਤਾਕਤ ਬਣੀ ਰਵੇ। ਹੁਣ ਕਰਦੇ ਕਿਸਾਨ ਨਾਲ ਗੱਲ ਤੇ ਆ ਜਾਓ, ਸੁਣੋ ਤੁਸੀਂ ਕਿਸਾਨ ਕੀ ਕਹਿੰਦਾ ਹੈ, ਕਿੰਨੀ ਇਹਨਾਂ ਤੋਂ ਆਮਦਨ ਤਾਂ ਕਿੰਨੀ ਪੈਲੀ ਵਾਹੁੰਦਾ। ਆ ਜਾਓ ਸੁਣੋ। 45। ਅੱਛਾ, ਤੇ ਇਹਦੇ ਸਾਈਡਾਂ ਤੇ ਕਿੱਲੀਆਂ ਹੀ ਠੋਕੀਆਂ ਉਹਨਾਂ ਨੂੰ ਅਰਲੀਆਂ ਅਰਲੀ ਕਹਿੰਦੇ ਜੀ। ਹਾਂਜੀ। ਅੱਛਾ ਚਲੋ ਲਾ ਬਸ ਖੋਲ ਲਓ ਤੁਸੀਂ। ਅੱਲਾ ਵਾਰਸ। ਤੇ ਸਾਰੇ ਦਿਨ ਚ ਕਿਸਾਨ ਜੇ ਹਲ ਵਾਵੇ ਤੇ ਕਿੰਨੀ ਪੈਲੀ ਵਾਹ ਲੈਂਦਾ? ਡਰਿਲ ਦਾ ਕਿ ਜਾਂ ਨਹੀਂ ਇਕੱਲਾ ਹਲ ਕਿੱਲਾ ਬਾਹ ਲੈਂਦਾ ਬੰਦਾ। 1 ਕਿੱਲਾ ਵਗ ਜਾਂਦਾ? ਹਾਂਜੀ, ਕਿੱਲਾ ਬਾਹ ਕੇ ਸੁਹਾਗ ਲੈਂਦਾ। ਤੇ ਪਸ਼ੂ ਥੱਕਦੇ ਨਹੀਂ ਜੀ? ਥੱਕਦੇ ਇਹਨਾਂ ਗੁਜਾਬ ਵੀ ਪੂਰੀ ਦੇਣੀ ਪੈਂਦੀ ਹੈ ਨਾ। ਅੱਛਾ ਜੀ। ਹਾਂਜੀ।
ਤੇ ਖੁਰਾਕ ਦੂਜੇ ਪਸ਼ੂਆਂ ਨੂੰ ਵੱਖਰੀ ਦਿੰਦੇ ਹੋ? ਹਾਂਜੀ, ਇਹਨਾਂ ਨੂੰ ਇਹ ਆਪਣਾ ਘੇ ਦੇਈਦਾ, ਵਿੱਚ ਹਾਲੋਂ ਪਾ ਕੇ ਤੇ ਕਾੜ ਕੇ ਗੁੜ ਪਾ ਕੇ ਦੇਈਦਾ। ਅੱਛਾ, ਹਾਂਜੀ ਇਹ ਦੂਜੇ ਪਸ਼ੂਆਂ ਨੂੰ ਵੱਖਰਾ ਦਿੰਦੇ ਹੋ ਰਸਮ? ਹਾਂ, ਜੋ ਉਹਨਾਂ ਨੂੰ ਦੂਸਰਾ ਉਹਦੀ ਮੰਮਣੀ ਹੁੰਦੀ ਆ ਜਾਂ ਆਪਣਾ ਖਾਲ ਬੰਡਾ ਜੇ ਉਹ। ਤੇ ਤੁਸੀਂ ਇਹਨਾਂ ਨਾਲ ਕਿੰਨੀ ਹੁਣ ਥਾਂ ਵਾਹੁੰਦੇ ਹੋ ਹਰ ਸਾਲ? ਹਰ ਸਾਲ ਤਾਂ ਮਾਸ਼ਾਅੱਲਾ ਇਹਨਾਂ ਦਾ ਅਸੀਂ ਤਾਂ ਕਿੱਲਿਆਂ ਦੇ ਕਿੱਲੇ ਘੇਰ ਲਈ ਦੇ ਕਣਕ ਦੇ। ਅੱਛਾ ਜੀ। ਅੱਜ ਵੀ 6-7 ਕਨਾਲ ਥਾਂ ਘੇਰਿਆ, ਉਹਦਾ ਕਿੱਲਾ ਵੀ ਘੇਰ ਲਈਦਾ, 2 ਕਿੱਲੇ ਵੀ ਕੱਢ ਲਈਦੇ ਇੱਕ ਜਗ੍ਹਾ ਹੋਵੇ ਤਾਂ। ਅੱਛਾ, ਕਿਰਾਏ ਤੇ ਕਰਦੇ ਹੋ ਕਿ ਆਪਦੀ ਵਾਹੁੰਦੇ ਹੋ? ਆਪਣੀ ਵੀ ਵਾਹੁੰਦੇ ਆ ਤੇ ਕਿਰਾਏ ਤੇ ਵੀ ਕਰਦੇ ਆ। ਕਿਰਾਇਆ ਕੀ ਰੇਟ ਲੈਂਦੇ ਹੋ ਕਿੱਲਾ ਜੇ ਵਾਹੁੰਦੇ ਹੋ ਤਾਂ ਬੀਜਦੇ ਹੋ ਤਾਂ? ਕਿੱਲੇ ਦੀ 1000 ਰੁਪਇਆ, ਆਪਣਾ ਵਿਗੇ ਦੀ 1000 ਰੁਪਇਆ ਚੱਲਦੀ ਹੈ, ਟਰੈਕਟਰ ਵਾਲੀ ਵਾਈ ਆ। ਵਾਹੀ ਹਾਂਜੀ, ਤੇ ਬਿਜਾਈ? ਬਿਜਾਈ ਜਿਹੜੀ ਇਹਦੀ ਹੈਗੀ ਆ ਆਪਣਾ 3000 ਰੁਪਇਆ। 3000? 3000 ਕਿੱਲੇ ਦਾ। ਅੱਛਾ ਅੱਛਾ ਬਮਾਏ ਸੁਹਾਗਾ ਵਿੱਚ ਹੀ ਅੱਛਾ, ਨਾਲ ਕਿਰਾਇਆ ਵੀ ਕਰ ਲੈਂਦੇ ਹੋ? ਨਾਲ ਕਿਰਾਏ ਦਾ, ਆ ਵੀ ਕਿਰਾਏ ਦਾ ਕੀਤਾ। ਅੱਛਾ, ਇਹ ਵੀ ਕਿਰਾਏ ਦਾ ਸੀ? ਇਹ ਵੀ ਕਿਰਾਏ ਦਾ ਵੀ। ਠੀਕ ਹੈ ਜੀ, ਥੈਂਕ ਯੂ। ਤੇ ਆਪਣੀ ਜਾਤੀ ਜ਼ਮੀਨ ਕੋਈ ਨਹੀਂ ਹੈਗੀ, ਅੱਛਾ ਅੱਛਾ, ਮਿਹਨਤ ਆਪਣੀ ਕਰਦੇ ਪਏ। ਮਿਹਨਤ ਕਰਦੇ ਹੋ ਤੁਸੀਂ? ਮਿਹਨਤ ਕਰਦੇ ਪਏ। ਚਲੋ ਵਧੀਆ। ਟਰੈਕਟਰ ਆ ਗਏ ਤੇ ਟਰੈਕਟਰਾਂ ਨਾਲ ਤੁਹਾਨੂੰ ਫਰਕ ਨਹੀਂ ਪਿਆ? ਫਿਰ ਟਰੈਕਟਰ ਆਪਦਾ ਕੰਮ ਕਰਨ ਲੱਗ ਗਏ ਤੇ ਇਹਨਾਂ ਨੂੰ ਕੰਮ ਘਟ ਨਹੀਂ ਗਿਆ ਇਹਨਾਂ ਦਾ? ਇਹਨਾਂ ਦਾ ਕੰਮ ਬਹੁਤ ਆ ਜੇ ਕਰਨਾ ਹੋਵੇ ਤਾਂ, ਇਹ ਅੱਛਾ। ਮੁੱਕਦਾ ਹੀ ਨਹੀਂ। ਲੋਕੀ ਇੱਥੇ ਜਰਾ ਪੈਸੇ ਤੋਂ ਥੋੜੇ ਜਿਹੇ ਨਾ ਫਿਰ ਗੇੜੇ ਉਨੇ ਲਵਾਉਂਦੇ, ਜਿੰਨੇ ਮਾਂ ਜਿਹੜੇ ਡਰੇਲ ਦੇ ਹੁੰਦੇ ਆ। ਅੱਛਾ ਜੀ। ਉਹ ਇਸ ਕਰਕੇ ਥੋੜਾ ਜਿਹਾ ਕੰਮ ਘਟਾਇਆ ਹੈ। ਜਿਹੜਾ ਪੈਸੇ ਦੇਵੇ ਨਗਦ ਉਹਦਾ ਕਰ ਦਈਦਾ। ਉਹ ਕੁਛ ਨਹੀਂ ਚੱਲਦਾ ਬੰਦਾ। ਕਦੀ ਕਿਸਾਨ ਨੂੰ ਤੁਸੀਂ ਆਪਦੇ ਜਾਨਵਰਾਂ ਦੇ ਨਾਲ ਗੱਲਾਂ ਕਰਦੇ ਸੁਣਿਆ? ਜੇ ਨਹੀਂ ਸੁਣਿਆ ਤਾਂ ਅੱਜ ਸੁਣ ਲਓ। ਦੇਖੋ ਕਿਸਾਨ ਕਿਵੇਂ ਆਪਣੇ ਬਲਦਾਂ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦਾ। ਤੱਤਾ ਤੱਤਾ, ਪੈਰ ਪੈਰ, ਹਟਿਆ ਉੱਪਰ ਉੱਪਰ, ਹੇਠਾਂ ਹੇਠਾਂ, ਇਹ ਕਿਵੇਂ ਗੱਲਾਂ ਕਰਦਾ ਤੇ ਕਿਵੇਂ ਸਮਝਦੇ ਨੇ। ਦੇਖੋ ਸਾਰੀ ਸਟੋਰੀ। ਲੈਲਪੁਰ ਦਾ ਨਾਂ ਜੱਗੇ ਜੱਟ ਨਾਲ ਜੁੜਿਆ। ਜੱਗੇ ਮਾਰਿਆ ਲੈਲਪੁਰ ਡਾਕਾ। ਅੱਜ ਤੁਹਾਨੂੰ ਫਿਰ ਲੈਲਪੁਰ ਲੈ ਕੇ ਆਏ ਆ। ਲਹਿੰਦੇ ਪੰਜਾਬ ਦੇ ਲੈਲਪੁਰ ਦਾ ਇਹ ਪਿੰਡ ਆ ਚੀਚਾ। ਚੀਚਾ 254। ਚੀਚਾ ਪਿੰਡ ਫੈਸਲਾਬਾਦੋਂ ਤੁਰੀਏ ਤਾਂ ਉਕਾੜੇ ਤੇ ਸਮੁੰਦਰੀ ਨੂੰ ਜਿਹੜੀ ਸੜਕ ਜਾਂਦੀ ਆ ਉਹਦੇ ਬਿਲਕੁਲ ਉੱਪਰ ਆ। ਤਾਂ ਇਸ ਪਿੰਡ ਦੇ ਵਿੱਚ ਆਪਾਂ ਇਸ ਕਿਸਾਨ ਦੇ ਨਾਲ ਕਰਾਂਗੇ ਗੱਲਾਂ ਬਾਤਾਂ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਕਿਵੇਂ ਹੁੰਦੀ ਸੀ ਪੁਰਾਣੀ ਖੇਤੀ। ਨਾਲੇ ਕਣਕ ਬੀਜਾਂਗੇ ਤੇ ਫਿਰ ਮਾਰਾਂਗੇ ਸੁਹਾਗਾ। ਆਜੋ ਮੇਰੇ ਨਾਲ। ਸੁਣ ਕੁੱਕੜ ਦੀ ਬਾਂਗ ਨੂੰ ਜਾਗ ਪਏ ਕਿਸਾਨ, ਹੱਥੀਂ ਦੰਦਲ ਦਾਤੀਆਂ ਖੇਤਾਂ ਦੇ ਵੱਲ ਜਾਣ। ਚਿੜੀ ਚੂਕਦੀ ਟਹਿਣੀਏ ਨੈਣਾ ਵਿੱਚ ਖੁਮਾਰ, ਸਾਂ ਸਾਂ ਕਰਦੀ ਸਿਰਾਂ ਤੋਂ ਉੱਡ ਜਾਂਦੀ ਕੋਈ ਡਾਰ। ਅੱਜ ਦੇ ਤਕਨੀਕੀ ਯੁੱਗ ਦੇ ਵਿੱਚ ਕਿਸਾਨ ਟਰੈਕਟਰ ਲੈ ਕੇ ਸੈਂਕੜੇ ਏਕੜ ਪੈਲੀ ਵਾਹ ਕੇ ਸ਼ਾਮ ਨੂੰ ਘਰੇ ਆ ਜਾਂਦਾ ਹੈ। ਪਰ ਉਦੋਂ ਇੱਕ ਹੀ ਹਲ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਸਾਂ ਅੱਧਾ ਕਿੱਲਾ ਜ਼ਮੀਨ ਵਾਹੀ ਜਾਂਦੀ ਸੀ। ਆਜੋ ਦੇਖੋ ਤੁਸੀਂ ਕਿੰਨੇ ਪਿਆਰ ਦੇ ਨਾਲ ਕਿਸਾਨ ਬਲਦਾਂ ਨਾਲ ਗੱਲਾਂ ਕਰਦਾ ਹੈ। ਕਣਕ ਬੀਜਣ ਲਈ ਜ਼ਮੀਨ ਪਹਿਲਾਂ ਤਿਆਰ ਕੀਤੀ ਹੋਈ ਆ। ਤਾਂ ਡਰਿੱਲ ਦੇ ਨਾਲ 4 ਪੋਰੀਆਂ ਨੇ, 4 ਓਰਾਂ ਨੇ ਡਰਿੱਲ ਦੀਆਂ, ਉਹਦੇ ਨਾਲ ਕਣਕ ਬੀਜਦਾ ਪਿਆ ਵਾ। ਦੇਖੋ ਸਾਡੇ ਇਹ ਚੀਜ਼ਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ ਕਿਤੇ ਵੀ ਸਾਨੂੰ ਇਹ ਦੇਖਣ ਲਈ ਨਹੀਂ ਮਿਲਦਾ ਕਿ ਬਲਦਾਂ ਨਾਲ ਖੇਤੀ ਅੱਜ ਵੀ ਹੁੰਦੀ ਹੋਵੇ। ਤਾਂ ਡਰਿੱਲ ਤੋਂ ਬਾਅਦ ਕਣਕ ਕੇਰਨ ਤੋਂ ਬਾਅਦ ਸੁਹਾਗਾ ਫੇਰਿਆ ਜਾਊਗਾ। ਬਲਦਾਂ ਦੀ ਵਾਹੀ ਜਿਹੜੀ ਆ ਉਹ ਕਿੰਨੀ ਔਖੀ ਹੁੰਦੀ ਆ। ਜਿੱਥੇ ਪਸ਼ੂ ਔਖੇ ਹੁੰਦੇ ਉੱਥੇ ਨਾਲ ਕਿਸਾਨ ਨੂੰ ਵੀ ਜਿਹੜਾ ਹੈਗਾ ਪੂਰੀ ਮੁਸ਼ੱਕਤ ਕਰਨੀ ਪੈਂਦੀ ਆ। ਇਹ ਡਰਿੱਲ ਦੇ ਨਾਲ ਕਣਕ ਦੀ ਬਿਜਾਈ ਹੋ ਰਹੀ ਆ ਤੇ ਇਹ ਪਹਿਲਾਂ ਇਸੇ ਤਰੀਕੇ ਦੇ ਨਾਲ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ। ਤੇ ਜਿਹੜੇ ਕਿਸਾਨ ਆ ਉਹ ਸਵੇਰੇ ਤੜਕੇ ਉੱਠ ਕੇ ਕੁੱਕੜ ਦੀ ਬਾਂਗ ਦੇ ਨਾਲ ਕਿਸਾਨ ਉੱਠਦਾ ਸੀਗਾ ਤੇ ਆਪਣੇ ਖੇਤਾਂ 'ਚ ਜਾ ਕੇ ਵਾਹੀ ਕਰਦਾ ਸੀਗਾ। ਸੋ ਇਹ ਵੇਖੋ ਤੁਸੀਂ ਅੱਜ ਵੀ ਬੜੇ ਸਮਿਆਂ ਬਾਅਦ ਅੱਜ ਡਰਿੱਲ ਵੇਖਣ ਨੂੰ ਮਿਲੀ ਆ ਕਿ ਡਰਿੱਲ ਦੇ ਨਾਲ ਉਹ ਵੀ ਪਸ਼ੂਆਂ ਦੇ ਨਾਲ ਜਿਹੜੀ ਹੈਗੀ ਆ ਖੇਤੀ ਉਹ ਕਿਸਾਨ ਕਰ ਰਹੇ ਆ। ਕਿਸਾਨ ਆਪਣੇ ਪਸ਼ੂਆਂ ਦੇ ਨਾਲ ਜਿਹੜੀਆਂ ਗੱਲਾਂ ਕਰ ਰਿਹਾ, ਜਿਹੜਾ ਉਹਨਾਂ ਨੂੰ ਇਸ਼ਾਰੇ ਕਰ ਰਿਹਾ, ਇਹ ਰਮਜ਼ਾਂ ਜਿਹੜੀਆਂ ਕਿਸਾਨ ਦੀਆਂ ਸਿਰਫ ਉਹਦੇ ਪਸ਼ੂ ਸਮਝ ਸਕਦੇ ਆ। ਜਿਵੇਂ ਤੱਤਾ ਤੱਤਾ, ਪੈਰ ਪੈਰ, ਹੇਠਾਂ ਹੇਠਾਂ ਕਹੀ ਜਾਂਦਾ, ਕਦੀ ਕਹਿੰਦਾ ਉੱਪਰ ਚੱਲ, ਵੱਟ ਵਾਲੇ ਪਾਸੇ ਨਹੀਂ ਜਾਣਾ, ਵੱਟ ਤੋਂ ਥੱਲੇ ਕਿਵੇਂ ਰਹਿਣਾ, ਸਿੱਧਾ ਤੁਰਨਾ। ਠੀਕ ਹੈ ਜੀ। ਉੱਪਰਲੇ ਦੇ ਇਸ਼ਾਰੇ ਵੱਖਰੇ ਆ, ਹੇਠਲੇ ਬਲਦ ਯਾਨੀ ਖੱਬੇ ਪਾਸੇ ਵਾਲੇ ਦੇ ਵੱਖਰੇ ਆ, ਸੱਜੇ ਪਾਸੇ ਵਾਲੇ ਦੇ ਇਸ਼ਾਰੇ ਵੱਖਰੇ ਆ। ਜਦੋਂ ਉਹਨੂੰ ਇਸ਼ਾਰਾ ਕਰਦਾ ਤਾਂ ਉਹ ਬਲਦ ਆਪਦੇ ਵਾਲੇ ਪਾਸੇ ਖਿੱਚਦਾ। ਜਦੋਂ ਹੇਠਲੇ ਨੂੰ ਇਸ਼ਾਰਾ ਕਰਦਾ ਤਾਂ ਹੇਠਲਾ ਬਲਦ ਆਪਦੇ ਵਾਲੇ ਪਾਸੇ ਖਿੱਚਦਾ ਤੇ ਪਰਲਾ ਘੁੰਮ ਕੇ ਗੇੜਾ ਲੈ ਆਉਂਦਾ। ਪਰਲੇ ਬਲਦ ਨੂੰ ਉੱਪਰ ਵਾਲਾ, ਉੱਤੇ ਵਾਲਾ ਬਲਦ ਕਹਿੰਦੇ। ਜਿਹੜਾ ਤਗੜਾ ਬਲਦ ਹੁੰਦਾ ਜਾਂ ਸਿਆਣਾ ਬਲਦ ਹੁੰਦਾ ਉਹਨੂੰ ਉੱਤੇ ਵਾਲੇ ਪਾਸੇ ਲਾਉਂਦੇ ਆ
ਕਿਉਂਕਿ ਗੇੜਾ ਖੱਬੇ ਪਾਸੇ ਨੂੰ ਮੁੜਨਾ ਹੁੰਦਾ। ਇਸ ਕਰਕੇ ਸੱਜੇ ਪਾਸੇ ਜਿਹੜਾ ਬਲਦ ਲੱਗਦਾ ਉਹ ਤਗੜਾ ਬਲਦ ਜਿਹੜਾ ਹੁੰਦਾ ਜ਼ੋਰ 'ਚ ਉਹਨੂੰ ਲਾਉਂਦੇ ਆ, ਉਹਦਾ ਜ਼ੋਰ ਜ਼ਿਆਦਾ ਲੱਗਦਾ। ਜਦੋਂ ਉੱਤੋਂ ਦੀ ਘੁੰਮ ਕੇ ਆਉਂਦਾ ਉਹਨੂੰ ਘੇਰਾ ਵੀ ਜ਼ਿਆਦਾ ਪੈਂਦਾ, ਕਿਉਂਕਿ ਹੇਠਲੇ ਨੇ ਨਾਲ ਹੀ ਮੁੜ ਪੈਣਾ, ਉੱਪਰਲੇ ਨੇ ਉੱਪਰ ਦੀ ਘੁੰਮ ਕੇ ਉਹਨੂੰ ਘੇਰਾ ਵੀ ਜ਼ਿਆਦਾ ਪੈਣਾ। ਸੋ ਇਹ ਕਈ ਤਰ੍ਹਾਂ ਦੀਆਂ ਜਿਹੜੀਆਂ ਹੈਗੇ ਸੀ ਕੰਮਕਾਰ, ਜਾਂ ਕਈ ਤਰ੍ਹਾਂ ਦੇ ਇਹਨਾਂ ਨੂੰ ਪਸ਼ੂਆਂ ਨੂੰ ਬੁਲਾਉਣ ਦੇ, ਪਸ਼ੂਆਂ ਨੂੰ ਸਮਝਾਉਣ ਦੇ ਕਈ ਸ਼ਬਦ ਸੀ ਉਹਨਾਂ ਸਮੇਂ, ਜੋ ਸਾਰੇ ਹੁਣ ਗਵਾ ਚੁੱਕਿਆ। ਇਹ ਵੀਡੀਓ ਜਿਹੜੀ ਆ ਇਹ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ, ਅਤੇ ਉਹਦੇ ਨਾਲ ਨਾਲ ਬਜ਼ੁਰਗਾਂ ਨੂੰ ਵੀ ਦਿਖਾਇਓ। ਆਪਦਾ ਪੁਰਾਣਾ ਪੰਜਾਬ ਦੇਖ ਕੇ ਉਹ ਖੁਸ਼ ਹੋਣਗੇ, ਤੇ ਅੱਗੇ ਵੀ ਨਾਲ ਤੁਸੀਂ ਦੇਖੀ ਜਾਓ। ਅਖੀਰ ਤੇ ਆਪਾਂ ਇਸ ਵੀਰ ਨਾਲ ਗੱਲ ਵੀ ਕਰਾਂਗੇ ਕਿ ਇਹ ਦਿਹਾੜੀ 'ਚ ਕਿੰਨੀ ਪੈਲੀ ਵਾਹ ਲੈਂਦਾ, ਤਾਂ ਕੀ ਇਹ ਕਿਰਾਇਆ ਵੀ ਕਰਦਾ, ਜੇ ਕਿਰਾਇਆ ਕਰਦਾ ਤੇ ਉਹ ਕਿੰਨਾ ਆ, ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਬਸ ਤੁਸੀਂ ਮੇਰੇ ਨਾਲ ਜੁੜੇ ਰਹੋ ਅਖੀਰ ਤੱਕ। ਆ ਜਾਓ। ਆ ਜਿਵੇਂ ਹੁਣ ਦੇ ਤਕਨੀਕੀ ਯੁੱਗ ਦੇ ਵਿੱਚ ਡਰਿੱਲ ਨੂੰ ਉੱਚਾ ਨੀਵਾਂ ਕੀਤਾ ਜਾਂਦਾ ਹੈ, ਉਵੇਂ ਇਹ ਜਿਹੜੀਆਂ ਡਰਿੱਲਾਂ ਹੈ ਇਹਨਾਂ ਨੂੰ ਵੀ ਉੱਚਾ ਨੀਵਾਂ ਕਰਨ ਦੀ ਤਕਨੀਕ ਸੀ। ਕਿੰਨਾ ਕੁ ਫਾਲਾ ਤੁਸੀਂ ਥੱਲੇ, ਕਿੰਨੀ ਡੂੰਘੀ ਕਣਕ ਕੇਰਨੀ ਆ, ਕਿੰਨੀ ਉੱਚੀ ਰੱਖਣੀ ਆ, ਜ਼ਮੀਨ ਜ਼ਿਆਦਾ ਗਿੱਲੀ ਹੈ ਤਾਂ ਉੱਚੀ ਰੱਖਣੀ ਆ, ਜੇ ਵੱਤਰ ਘੱਟ ਆ ਤਾਂ ਡੂੰਘਾ ਫਾਲਾ ਜਾਣਾ ਚਾਹੀਦਾ। ਇਹਦੀ ਸੈਟਿੰਗ ਜਿਹੜੀ ਆ ਉਹ ਵੀ ਦਿੱਤੀ ਹੋਈ ਸੀ। ਲਓ ਜੀ, ਕਿਸਾਨ ਨੇ ਡਰਿੱਲ ਲਈ ਜੇ ਖੋਲ, ਤੇ ਡਰਿੱਲ ਬੰਦ ਕਰਕੇ ਹੁਣ ਇਹਨੇ ਰੇੜੇ ਤੇ ਲੱਦ ਲੈਣੀ ਆ। ਤੇ ਉਧਰੋਂ ਜਿਹੜਾ ਹੈਗਾ ਮਸਜਿਦ ਦੇ ਵਿੱਚੋਂ ਨਮਾਜ਼ ਪੜ੍ਹਨ ਦੀ ਆਵਾਜ਼ ਵੀ ਤੁਹਾਨੂੰ ਮੱਠੀ ਮੱਠੀ ਸੁਣਾਈ ਦਿੰਦੀ ਹੋਵੇਗੀ। ਕਿੰਨਾ ਸੋਹਣਾ ਦ੍ਰਿਸ਼ ਆ ਪੰਜਾਬ ਦਾ। ਕਿਤੇ ਗੁਰਦੁਆਰਿਆਂ 'ਚੋਂ ਸਾਡੇ ਪਾਠੀ ਸਾਹਿਬਾਨ ਬੋਲਦੇ ਨੇ, ਕਿਤੇ ਮੰਦਰਾਂ ਦੀ ਆਵਾਜ਼ ਆਉਂਦੀ ਆ, ਕਿਤੇ ਮਸਜਿਦਾਂ ਦੇ ਵਿੱਚੋਂ ਮੌਲਵੀ ਸਾਹਿਬ ਜਿਹੜਾ ਉਹ ਬੋਲ ਰਹੇ ਹੁੰਦੇ ਨੇ। ਤਾਂ ਇਹਨੇ ਹੁਣ ਰੇੜੇ ਤੇ ਲੱਦ ਲੈਣਾ ਤੇ ਫਿਰ ਪਾ ਲੈਣਾ ਸੁਹਾਗਾ। ਡਰਿੱਲ ਦੇ ਅਗਲੇ ਬੰਨੇ ਜਿਹੜੀ ਆ ਲੱਕੜ ਇਹਨੇ ਫੜੀ ਹੋਈ ਆ, ਇਹਨੂੰ ਬੇਲ ਕਹਿੰਦੇ ਆ। ਤੇ ਇਵੇਂ ਹਲਦਾ ਫਾਲਾ ਹੁੰਦਾ ਪਿੱਛੇ, ਤੇ ਉਹਦੀ ਬੇਲ ਜਿਹੜੀ ਆ ਉਹ ਅੱਗੇ ਪੰਜਾਲੀ ਦੇ ਵਿੱਚ ਫਸਾ ਕੇ ਤੇ ਉਹਨੂੰ ਬੰਨ੍ਹ ਦਿੱਤਾ ਜਾਂਦਾ ਰੱਸਿਆਂ ਦੇ ਨਾਲ। ਲਓ ਜੀ, ਇਹ ਸੁਹਾਗਾ ਹੈ, ਛੋਟਾ ਸੁਹਾਗਾ ਜਿਹੜਾ ਹੈਗਾ ਉਹ ਬਲਦਾਂ ਦੇ ਪਿੱਛੇ ਪਾ ਕੇ ਕਿਸਾਨ ਜਿਹੜੇ ਆ ਉਹ ਸੁਹਾਗਾ ਫੇਰਦੇ ਹੁੰਦੇ ਸੀ। ਇਹ ਪੰਜਾਲੀ ਬਲਦਾਂ ਨੂੰ ਪਾਈ ਹੋਈ ਆ, ਮੈਂ ਅਗਲੇ ਸਿਰੇ ਤੋਂ ਵੀ ਦਿਖਾਵਾਂਗਾ। ਤੇ ਇਹ ਹੁਣ ਰੱਸੇ ਪਾ ਕੇ ਦੋ ਕੰਨੀਆਂ ਤੇ ਸੁਹਾਗੇ ਤੇ, ਆਹ ਦੇਖੋ ਇੰਜ ਰੱਸੇ ਪਾ ਕੇ ਇਹਨੂੰ ਬੰਨ੍ਹ ਦਿੱਤਾ ਜਾਂਦਾ ਸੀਗਾ। ਇਹ ਵਲ ਜਾਨੀ ਬਰਾਬਰ ਕਰਨ ਵਾਸਤੇ ਵਲ ਦਿੰਦੇ ਸੀ ਵੀ ਦੋਵੇਂ ਰੱਸੇ ਜਿਹੜੇ ਉਹ ਪ੍ਰੋਪਰ ਬਰਾਬਰ ਹੋ ਜਾਣ, ਤਾਂ ਕਿ ਵੱਧ ਘਾਟ ਜਿਹੜੀ ਹੈ ਨਾ ਉਹ ਨਾ ਹੋਵੇ। ਤਾਂ ਇਹ ਰੱਸੇ ਬਰਾਬਰ ਕਰਕੇ ਤੇ ਇਹ ਹੁਣ ਫੇਰ ਦੇਗਾ ਸੁਹਾਗਾ ਜਿਹੜੇ ਥਾਂ ਦੇ ਵਿੱਚ ਇਹਨੇ ਕਣਕ ਕੇਰੀ ਸੀ। ਤੇ ਆ ਜਾਓ ਤੁਸੀਂ ਅੱਗੇ ਦੇਖੋ। ਅੱਗੇ ਇਸ ਕਿਸਾਨ ਨਾਲ ਗੱਲ ਵੀ ਕਰਾਵਾਂਗੇ ਤੇ ਪੁੱਛਾਂਗੇ ਇਹਨੂੰ ਕਿ ਇੱਕ ਦਿਨ ਵਿੱਚ ਇਹਦੇ ਬਲਦ ਕਿੰਨੀ ਥਾਂ ਵਾਹ ਦਿੰਦੇ ਨੇ ਤੇ ਬਲਦਾਂ ਨੂੰ ਖਵਾਉਂਦਾ ਕੀ ਆ। ਉਹ ਸਾਰੀਆਂ ਗੱਲਾਂ ਅਖੀਰ ਤੇ ਹੋਣਗੀਆਂ। ਨਾਲ ਨਾਲ ਜੁੜੇ ਰਿਹਾ ਕਰੋ ਤੇ ਸ਼ੇਅਰ ਕਰਦੇ ਰਿਹਾ ਕਰੋ ਮਿੱਤਰੋ। ਕਿੰਨੀਆਂ ਸੋਹਣੀਆਂ ਚੀਜ਼ਾਂ ਉਸ ਪੁਰਾਤਨ ਪੰਜਾਬ ਦੀਆਂ, ਉਹਨਾਂ ਬਜ਼ੁਰਗਾਂ ਦੀਆਂ ਗੱਲਾਂ ਤੁਹਾਡੇ ਨਾਲ ਮੈਂ ਕਰਵਾਉਣਾ ਵਾ। ਬਣੇ ਅਖਾਰ ਹੋ ਗਈ ਕਰਮਾਂ ਵਾਲਿਆ। ਕਿਸਾਨ ਹੁਣ ਜਿਹੜੀ ਕਣਕ ਬੀਜੀ ਸੀ ਉਹਦੇ ਉੱਤੇ ਸੁਹਾਗਾ ਮਾਰ ਰਿਹਾ, ਤੇ ਉਹਦੇ ਨਾਲ ਜਿਹੜੀ ਹੈ ਬਲਦਾਂ ਦੀ ਤੈਨੂੰ ਅੱਲਾ ਦਾ ਬੋਲੀ ਆ ਜਿਹਦੇ ਨਾਲ ਇਹਨਾਂ ਨੂੰ ਅੱਗੇ ਪਿੱਛੇ ਕਰਦੇ ਆ, ਉਹ ਨਾਲ ਨਾਲ ਉਹ ਬੋਲੀ ਬੋਲਦੇ ਆ। ਬਣੇ ਤਾਂ ਬਣੇ ਤੈਨੂੰ ਅੱਲਾ ਦਾ ਆਸਰਾ। ਤਾਂ ਦੇਖੋ ਕਿਵੇਂ ਕਿਸਾਨ ਦੀ ਬੋਲੀ ਜਿਹੜੀ ਆ ਉਹ ਪਸ਼ੂ ਸਮਝ ਜਾਂਦੇ ਆ। ਹਟ ਰੇ ਹਟ ਪੁੱਤ ਹਟ। ਜਿਵੇਂ ਕਹਿੰਦੇ ਨਾ, ਅੱਜ ਰੋ ਰਿਹਾ ਪੰਜਾਬ ਤਾਹਾਂ ਮਾਰ ਬੇਲੀਆ, ਮੁੱਕ ਗਈ ਤਰੰਜਣਾ ਚੋਂ ਚਰਖੇ ਦੀ ਘੂਕ, ਉਵੇਂ ਮੁੱਕੀ ਜਾਂਦਾ ਦਿਲਾਂ ਚੋਂ ਪਿਆਰ ਬੇਲੀਆ। ਸਾਈਡ ਤੇ ਹੋ ਜਾ, ਸਾਈਡ ਤੇ। ਪਸ਼ੂਆਂ ਦੇ ਨਾਲ ਜਿਹੜੀ ਵਾਹੀ ਆ ਕਿੰਨੀ ਔਖੀ ਹੁੰਦੀ ਸੀ। ਕਿਸ ਤਰੀਕੇ ਦੇ ਨਾਲ ਕਿਸਾਨ ਸਵੇਰੇ ਉੱਠ ਕੇ ਜਾ ਕੇ ਬਲਦਾਂ ਨਾਲ ਆਪਣੇ ਰੱਖ ਤੈਨੂੰ ਖੈਰ ਹੋ ਗਈ ਸੋਹਣੇ ਲਾਲ ਨੂੰ ਸੀ। ਉਸ ਤੋਂ ਬਾਅਦ ਪਾਣੀ ਦੇ ਕੋਈ ਪ੍ਰਬੰਧ ਨਹੀਂ ਸੀ ਹੁੰਦੇ, ਜਾਂ ਬਰਸਾਤਾਂ ਤੇ ਆਸਰਾ ਹੁੰਦਾ ਸੀ ਤੇ ਜਾਂ ਖੂਹਾਂ ਦਾ ਆਸਰਾ ਕਿਸਾਨੀ ਨੂੰ ਹੁੰਦਾ ਸੀਗਾ। ਅੱਜ ਕੱਲ ਮੋਟਰਾਂ ਵੀ ਆ ਗਈਆਂ, ਟਰੈਕਟਰ ਵੀ ਆ ਗਏ, ਕਿਸਾਨੀ ਸੌਖੀ ਹੋ ਗਈ ਆ। ਇਹ ਪੁਰਾਣੀ ਕਿਸਾਨੀ ਦਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੁਰਾਣੇ ਕਿਸਾਨ ਜਿਹੜੇ ਆ ਉਹ ਕਿੰਨੀ ਮਿਹਨਤ ਕਰਦੇ ਹੁੰਦੇ ਸੀਗੇ, ਤੇ ਕਿੰਨੀ ਮਿਹਨਤ ਕਰਨ ਤੋਂ ਬਾਅਦ ਰੋਟੀ ਉਹਨਾਂ ਦੇ ਬੱਚਿਆਂ ਨੂੰ ਨਸੀਬ ਹੁੰਦੀ ਸੀ। ਆ ਰੱਖ ਲਾ ਤੈਨੂੰ ਅੱਲਾ ਦਾ ਆਸਰਾ। ਤਾਂ ਤੱਤਾ ਬਣੇ। ਸੋ ਇਹ ਆ ਉਹ ਪੁਰਾਣੀ ਖੇਤੀ ਕਰਨ ਦੇ ਤਰੀਕੇ ਜਿਹੜੇ ਤੁਹਾਨੂੰ ਅਸੀਂ ਦਿਖਾਏ ਆ। ਮੈਨੂੰ ਲੱਗਦਾ ਕਿ ਸਾਡਾ ਤੁਹਾਨੂੰ ਬਹੁਤ ਚੰਗਾ ਲੱਗਾ ਹੋਊਗਾ ਤੇ ਤੁਸੀਂ ਇਸ ਨੂੰ ਪੂਰਾ ਇੰਜੋਏ ਕੀਤਾ ਹੋਊਗਾ, ਤੇ ਬੱਚਿਆਂ ਨੂੰ ਵੀ ਪਤਾ ਲੱਗਾ ਹੋਊਗਾ ਕਿ ਕਿਸਾਨ ਜਿਹੜੇ ਆ ਉਹ ਕਿਸ ਤਰੀਕੇ ਦੇ ਨਾਲ ਪੁਰਾਣੇ ਸਮਿਆਂ ਦੇ ਵਿੱਚ ਖੇਤੀ ਕਰਦੇ ਸੀ, ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ, ਤੇ ਕਿਵੇਂ ਉਹ ਕਣਕਾਂ ਬੀਜਦੇ ਸੀਗੇ। ਤੈਨੂੰ ਕਰਮਾਂ ਵਾਲਿਆ ਖੈਰ ਹੋ ਗਈ ਉਰੇ। ਕੱਲੀ ਕਣਕ ਹੀ ਨਹੀਂ, ਜਦੋਂ ਕਿਤੇ ਝੋਨੇ ਦੀ ਫਸਲ ਜਦੋਂ ਬੀਜੀ ਜਾਂਦੀ ਸੀ ਉਦੋਂ ਜਿਹੜਾ ਰਫੱਡ ਮਾਰੀਦਾ ਸੀ, ਕੱਦੂ ਕਰੀਦਾ ਸੀ, ਉਹ ਵੀ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਹੀ ਕਿਸਾਨ ਸੁਹਾਗਾ ਉਹਦੇ ਚ ਮਾਰਦੇ ਸੀ, ਹਲ ਮਾਰਦੇ ਸੀਗੇ।
ਤੇ ਅੱਜ ਕਣਕ ਦੀ ਬਿਜਾਈ ਆ, ਸੋ ਤੁਸੀਂ ਦੇਖਿਆ ਖੈਰ ਹੋ ਜਾ ਕਿਸਾਨ ਕਰਮਾਂ ਵਾਲਿਆ ਉਹਨੇ ਤਹਾਂ ਆਪਣਾ ਸੁਹਾਗਾ ਜਿਹੜਾ ਉਹ ਫਾਈਨਲ ਕਰ ਲਿਆ। ਆ ਜਾ ਉਰੇ। ਕਿੰਨੇ ਸਬਰ ਦੇ ਨਾਲ ਦੇਖੋ ਤੁਸੀਂ ਪਸ਼ੂ ਜਿਹੜੇ ਆ ਉਹਨਾਂ ਨੂੰ ਪਤਾ ਹੈ ਕਿ ਸਾਰਾ ਕੰਮ ਮੁਕਾ ਕੇ ਹੀ ਸਾਨੂੰ ਜਿਹੜਾ ਹੈਗਾ ਵੇਲ ਮਿਲਣੀ ਆ, ਛੁੱਟੀ ਮਿਲਣੀ ਆ। ਤਾਂ ਇਹ ਕਿਸਾਨ ਜਿਹੜੇ ਆ ਇੱਕ ਵੱਖਰੀ ਕਿਸਮ ਦੀ ਖੁਰਾਕ ਵੀ ਇਹਨਾਂ ਨੂੰ ਦਿੰਦੇ ਆ। ਜਿਵੇਂ ਜਿਵੇਂ ਮੌਸਮ ਬਦਲਦਾ ਹੈ ਉਵੇਂ ਉਵੇਂ ਇਹਨਾਂ ਬਲਦਾਂ ਨੂੰ ਤੇਲ ਜਾਂ ਹੋਰ ਵੱਖਰੀਆਂ ਵੱਖਰੀਆਂ ਕੌੜੀਆਂ ਕਸੈਲੀਆਂ ਚੀਜ਼ਾਂ ਵੀ ਦਿੰਦੇ ਆ ਤਾਂ ਕਿ ਇਹਨਾਂ 'ਚ ਤਾਕਤ ਬਣੀ ਰਵੇ। ਹੁਣ ਕਰਦੇ ਕਿਸਾਨ ਨਾਲ ਗੱਲ ਤੇ ਆ ਜਾਓ, ਸੁਣੋ ਤੁਸੀਂ ਕਿਸਾਨ ਕੀ ਕਹਿੰਦਾ ਹੈ, ਕਿੰਨੀ ਇਹਨਾਂ ਤੋਂ ਆਮਦਨ ਆ ਤੇ ਕਿੰਨੀ ਪੈਲੀ ਵਾਹੁੰਦਾ। ਆ ਜਾਓ ਸੁਣੋ। 45। ਅੱਛਾ, ਤੇ ਇਹਦੇ ਸਾਈਡਾਂ ਤੇ ਕਿੱਲੀਆਂ ਹੀ ਠੋਕੀਆਂ ਉਹਨਾਂ ਨੂੰ ਅਰਲੀਆਂ। ਅਰਲੀ ਕਹਿੰਦੇ ਜੀ? ਹਾਂਜੀ। ਅੱਛਾ ਅੱਛਾ, ਚਲੋ ਲਾ ਬਸ ਖੋਲ ਲਓ ਤੁਸੀਂ। ਅੱਲਾ ਵਾਰਸ। ਤੇ ਸਾਰੇ ਦਿਨ ਚ ਕਿਸਾਨ ਜੇ ਹਲ ਵਾਵੇ ਹਾਂਜੀ। ਤੇ ਕਿੰਨੀ ਪੈਲੀ ਵਾਹ ਲੈਂਦਾ? ਆ ਡਰਿਲ ਦਾ ਕਿ ਜਾਂ ਨਹੀਂ, ਇਕੱਲਾ ਆਪਣਾ ਹਲ ਹਲ ਕਿਲਾ ਬਾਲ ਲੈਂਦਾ ਬੰਦਾ। 1 ਕਿੱਲਾ ਵਗ ਜਾਂਦਾ? ਹਾਂਜੀ, ਕਿਲਾ ਬਾਹ ਕੇ ਸੁਹਾਗ ਲੈਂਦਾ। ਤੇ ਪਸ਼ੂ ਥੱਕਦੇ ਨਹੀਂ ਜੀ? ਥੱਕਦੇ ਇਹਨਾਂ ਨੂੰ ਗੁਜਾ ਵੀ ਫਿਰ ਪੂਰੀ ਦੇਣੀ ਪੈਂਦੀ ਹੈ ਨਾ। ਅੱਛਾ ਜੀ। ਹਾਂਜੀ ਤੇ ਖੁਰਾਕ ਦੂਜੇ ਪਸ਼ੂਆਂ ਨੂੰ ਵੱਖਰੀ ਦਿੰਦੇ ਹੋ? ਹਾਂਜੀ, ਇਹਨਾਂ ਨੂੰ ਇਹ ਆਪਣਾ ਘੇ ਦੇਈਦਾ ਵਿੱਚ ਹਾਲੋਂ ਪਾ ਕੇ ਤੇ ਕਾੜ ਕੇ ਗੁੜ ਪਾ ਕੇ ਦੇਈਦਾ। ਅੱਛਾ, ਹਾਂਜੀ। ਇਹ ਦੂਜੇ ਪਸ਼ੂਆਂ ਨੂੰ ਵੱਖਰਾ ਦਿੰਦੇ ਹੋ ਰਸਮ? ਹਾਂ, ਜੋ ਉਹਨਾਂ ਨੂੰ ਦੂਸਰਾ ਉਹਦੀ ਮੰਮਣੀ ਹੁੰਦੀ ਆ ਜਾਂ ਆਪਣਾ ਖਾਲ ਬੰਡਾ ਜੇ ਉਹ। ਤੇ ਤੁਸੀਂ ਇਹਨਾਂ ਨਾਲ ਕਿੰਨੀ ਹੁਣ ਥਾਂ ਵਾਹੁੰਦੇ ਹੋ ਹਰ ਸਾਲ? ਹਰ ਸਾਲ ਤਾਂ ਮਾਸ਼ਾਅੱਲਾ ਇਹਨਾਂ ਦਾ ਅਸੀਂ ਤਾਂ ਕਿੱਲਿਆਂ ਦੇ ਕਿੱਲੇ ਘੇਰ ਲਈ ਦੇ ਕਣਕ ਦੇ। ਅੱਛਾ ਜੀ। ਅੱਜ ਵੀ 6-7 ਕਨਾਲ ਥਾਂ ਘੇਰਿਆ। ਉਹਦਾ ਕਿੱਲਾ ਵੀ ਘੇਰ ਲਈਦਾ, 2 ਕਿੱਲੇ ਵੀ ਕੱਢ ਲਈਦੇ ਇੱਕ ਜਗ੍ਹਾ ਹੋਵੇ ਤਾਂ। ਅੱਛਾ, ਕਿਰਾਏ ਤੇ ਕਰਦੇ ਹੋ ਕਿ ਆਪਦੀ ਵਾਹੁੰਦੇ ਹੋ? ਆਪਣੀ ਵੀ ਵਾਹੁੰਦੇ ਆ ਤੇ ਕਿਰਾਏ ਤੇ ਵੀ ਕਰਦੇ ਆ। ਕਿਰਾਇਆ ਕੀ ਰੇਟ ਲੈਂਦੇ ਹੋ ਕਿੱਲਾ ਜੇ ਵਾਹੁੰਦੇ ਹੋ ਤਾਂ ਬੀਜਦੇ ਹੋ ਤਾਂ? ਕਿੱਲੇ ਦੀ 1000 ਰੁਪਇਆ, ਆਪਣਾ ਵਿਗੇ ਦੀ 1000 ਰੁਪਇਆ ਚੱਲਦੀ ਹੈ ਟਰੈਕਟਰ ਵਾਲੀ ਵਾਹੀ ਆ। ਵਾਹੀ ਹਾਂਜੀ। ਤੇ ਬਿਜਾਈ? ਬਿਜਾਈ ਜਿਹੜੀ ਇਹਦੀ ਹੈਗੀ ਆ ਆਪਣਾ 3000 ਰੁਪਇਆ। 3000? 3000 ਕਿੱਲੇ ਦਾ। ਅੱਛਾ ਅੱਛਾ, ਬਮਾਏ ਸੁਹਾਗਾ ਵਿੱਚ ਹੀ। ਅੱਛਾ, ਨਾਲ ਕਿਰਾਇਆ ਵੀ ਕਰ ਲੈਂਦੇ ਹੋ? ਨਾਲ ਕਿਰਾਏ ਦਾ ਆ ਵੀ ਕਿਰਾਏ ਦਾ ਕੀਤਾ। ਅੱਛਾ, ਇਹ ਵੀ ਕਿਰਾਏ ਦਾ ਸੀ? ਇਹ ਵੀ ਕਿਰਾਏ ਦਾ ਵੀ। ਚਲੋ ਠੀਕ ਹੈ ਜੀ, ਥੈਂਕ ਯੂ। ਆਪਣੀ ਜਾਤੀ ਜ਼ਮੀਨ ਕੋਈ ਨਹੀਂ ਹੈਗੀ। ਅੱਛਾ ਅੱਛਾ, ਮਿਹਨਤ ਆਪਣੀ ਕਰਦੇ ਪਏ। ਮਿਹਨਤ ਕਰਦੇ ਹੋ ਤੁਸੀਂ? ਮਿਹਨਤ ਕਰਦੇ। ਚਲੋ ਵਧੀਆ। ਟਰੈਕਟਰ ਆ ਗਏ ਤੇ ਟਰੈਕਟਰਾਂ ਨਾਲ ਤੁਹਾਨੂੰ ਫਰਕ ਨਹੀਂ ਪਿਆ? ਫਿਰ ਟਰੈਕਟਰ ਆਪਦਾ ਕੰਮ ਕਰਨ ਲੱਗ ਗਏ ਤੇ ਇਹਨਾਂ ਨੂੰ ਕੰਮ ਘਟ ਨਹੀਂ ਗਿਆ ਇਹਨਾਂ ਦਾ? ਇਹਨਾਂ ਦਾ ਕੰਮ ਬਹੁਤ ਆ ਜੇ ਕਰਨਾ ਹੋਵੇ ਤਾਂ। ਇਹ ਅੱਛਾ। ਮੁੱਕਦਾ ਹੀ ਨਹੀਂ। ਲੋਕੀ ਇੱਥੇ ਜਰਾ ਪੈਸੇ ਤੋਂ ਥੋੜੇ ਜਿਹੇ ਨਾ ਫਿਰ ਗੇੜੇ ਉਨੇ ਲਵਾਉਂਦੇ ਜਿੰਨੇ ਮਾਏ ਜਿਹੜੇ ਡਰੇਲ ਦੇ ਹੁੰਦੇ ਆ। ਅੱਛਾ ਜੀ। ਉਹ ਇਸ ਕਰਕੇ ਥੋੜਾ ਜਿਹਾ ਕੰਮ ਘਟਾਇਆ ਹੈ। ਜਿਹੜਾ ਪੈਸੇ ਦੇਵੇ ਨਗਦ ਉਹਦਾ ਕਰ ਦੀਦਾ। ਉਹ ਕੁਛ ਨਹੀਂ ਚੱਲਦਾ ਬੰਦਾ। ਕਦੀ ਕਿਸਾਨ ਨੂੰ ਤੁਸੀਂ ਆਪਦੇ ਜਾਨਵਰਾਂ ਦੇ ਨਾਲ ਗੱਲਾਂ ਕਰਦੇ ਸੁਣਿਆ? ਜੇ ਨਹੀਂ ਸੁਣਿਆ ਤਾਂ ਅੱਜ ਸੁਣ ਲਓ। ਦੇਖੋ ਕਿਸਾਨ ਕਿਵੇਂ ਆਪਣੇ ਬਲਦਾਂ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦਾ। ਤੱਤਾ ਤੱਤਾ, ਪੈਰ ਪੈਰ, ਹਟਿਆ ਉੱਪਰ ਉੱਪਰ, ਹੇਠਾਂ ਹੇਠਾਂ, ਇਹ ਕਿਵੇਂ ਗੱਲਾਂ ਕਰਦਾ ਤੇ ਕਿਵੇਂ ਸਮਝਦੇ ਨੇ। ਦੇਖੋ ਸਾਰੀ ਸਟੋਰੀ। ਲੈਲਪੁਰ ਦਾ ਨਾਂ ਜੱਗੇ ਜੱਟ ਨਾਲ ਜੁੜਿਆ। ਜੱਗੇ ਮਾਰਿਆ ਲੈਲਪੁਰ ਡਾਕਾ। ਅੱਜ ਤੁਹਾਨੂੰ ਫਿਰ ਲੈਲਪੁਰ ਲੈ ਕੇ ਆਏ ਆ। ਲਹਿੰਦੇ ਪੰਜਾਬ ਦੇ ਲੈਲਪੁਰ ਦਾ ਇਹ ਪਿੰਡ ਆ ਚੀਚਾ। ਚੀਚਾ 254। ਚੀਚਾ ਪਿੰਡ ਫੈਸਲਾਬਾਦੋਂ ਤੁਰੀਏ ਤਾਂ ਉਕਾੜੇ ਤੇ ਸਮੁੰਦਰੀ ਨੂੰ ਜਿਹੜੀ ਸੜਕ ਜਾਂਦੀ ਆ ਉਹਦੇ ਬਿਲਕੁਲ ਉੱਪਰ ਆ। ਤਾਂ ਇਸ ਪਿੰਡ ਦੇ ਵਿੱਚ ਆਪਾਂ ਇਸ ਕਿਸਾਨ ਦੇ ਨਾਲ ਕਰਾਂਗੇ ਗੱਲਾਂ ਬਾਤਾਂ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਕਿਵੇਂ ਹੁੰਦੀ ਸੀ ਪੁਰਾਣੀ ਖੇਤੀ। ਨਾਲੇ ਕਣਕ ਬੀਜਾਂਗੇ ਤੇ ਫਿਰ ਮਾਰਾਂਗੇ ਸੁਹਾਗਾ। ਆਜੋ ਮੇਰੇ ਨਾਲ। ਸੁਣ ਕੁੱਕੜ ਦੀ ਬਾਂਗ ਨੂੰ ਜਾਗ ਪਏ ਕਿਸਾਨ, ਹੱਥੀਂ ਦੰਦਲ ਦਾਤੀਆਂ ਖੇਤਾਂ ਦੇ ਵੱਲ ਜਾਣ। ਚਿੜੀ ਚੂਕਦੀ ਟਹਿਣੀਏ ਨੈਣਾ ਵਿੱਚ ਖੁਮਾਰ, ਸਾਂ ਸਾਂ ਕਰਦੀ ਸਿਰਾਂ ਤੋਂ ਉੱਡ ਜਾਂਦੀ ਕੋਈ ਡਾਰ। ਅੱਜ ਦੇ ਤਕਨੀਕੀ ਯੁੱਗ ਦੇ ਵਿੱਚ ਕਿਸਾਨ ਟਰੈਕਟਰ ਲੈ ਕੇ ਸੈਂਕੜੇ ਏਕੜ ਪੈਲੀ ਵਾਹ ਕੇ ਸ਼ਾਮ ਨੂੰ ਘਰੇ ਆ ਜਾਂਦਾ ਹੈ। ਪਰ ਉਦੋਂ ਇੱਕ ਹੀ ਹਲ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਸਾਂ ਅੱਧਾ ਕਿੱਲਾ ਜ਼ਮੀਨ ਵਾਹੀ ਜਾਂਦੀ ਸੀ। ਆਜੋ ਦੇਖੋ ਤੁਸੀਂ ਕਿੰਨੇ ਪਿਆਰ ਦੇ ਨਾਲ ਕਿਸਾਨ ਬਲਦਾਂ ਨਾਲ ਗੱਲਾਂ ਕਰਦਾ। ਕਣਕ ਬੀਜਣ ਲਈ ਜ਼ਮੀਨ ਪਹਿਲਾਂ ਤਿਆਰ ਕੀਤੀ ਹੋਈ ਆ। ਤਾਂ ਡਰਿੱਲ ਦੇ ਨਾਲ 4 ਪੋਰੀਆਂ ਨੇ, 4 ਓਰਾਂ ਨੇ ਡਰਿੱਲ ਦੀਆਂ, ਉਹਦੇ ਨਾਲ ਕਣਕ ਬੀਜਦਾ ਪਿਆ ਵਾ। ਦੇਖੋ ਸਾਡੇ ਇਹ ਚੀਜ਼ਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ ਕਿਤੇ ਵੀ ਸਾਨੂੰ ਇਹ ਦੇਖਣ ਲਈ ਨਹੀਂ ਮਿਲਦਾ ਕਿ ਬਲਦਾਂ ਨਾਲ ਖੇਤੀ ਅੱਜ ਵੀ ਹੁੰਦੀ ਹੋਵੇ। ਤਾਂ ਡਰਿੱਲ ਤੋਂ ਬਾਅਦ ਕਣਕ ਕੇਰਨ ਤੋਂ ਬਾਅਦ ਸੁਹਾਗਾ ਫੇਰਿਆ ਜਾਊਗਾ। ਬਲਦਾਂ ਦੀ ਵਾਹੀ ਜਿਹੜੀ ਆ ਉਹ ਕਿੰਨੀ ਔਖੀ ਹੁੰਦੀ ਆ
ਜਿੱਥੇ ਪਸ਼ੂ ਔਖੇ ਹੁੰਦੇ ਉੱਥੇ ਨਾਲ ਕਿਸਾਨ ਨੂੰ ਵੀ ਜਿਹੜਾ ਹੈਗਾ ਪੂਰੀ ਮੁਸ਼ੱਕਤ ਕਰਨੀ ਪੈਂਦੀ ਆ। ਇਹ ਡਰਿੱਲ ਦੇ ਨਾਲ ਕਣਕ ਦੀ ਬਿਜਾਈ ਹੋ ਰਹੀ ਆ ਤੇ ਇਹ ਪਹਿਲਾਂ ਇਸੇ ਤਰੀਕੇ ਦੇ ਨਾਲ ਬਲਦਾਂ ਦੇ ਨਾਲ ਝੋਟਿਆਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ ਤੇ ਜਿਹੜੇ ਕਿਸਾਨ ਆ ਉਹ ਸਵੇਰੇ ਤੜਕੇ ਉੱਠ ਕੇ ਕੁੱਕੜ ਦੀ ਬਾਂਗ ਦੇ ਨਾਲ ਕਿਸਾਨ ਉੱਠਦਾ ਸੀਗਾ ਤੇ ਆਪਣੇ ਖੇਤਾਂ 'ਚ ਜਾ ਕੇ ਵਾਹੀ ਕਰਦਾ ਸੀਗਾ। ਸੋ ਇਹ ਵੇਖੋ ਤੁਸੀਂ ਅੱਜ ਵੀ ਬੜੇ ਸਮਿਆਂ ਬਾਅਦ ਅੱਜ ਡਰਿੱਲ ਵੇਖਣ ਨੂੰ ਮਿਲੀ ਹੈ ਕਿ ਡਰਿੱਲ ਦੇ ਨਾਲ ਉਹ ਵੀ ਪਸ਼ੂਆਂ ਦੇ ਨਾਲ ਜਿਹੜੀ ਹੈਗੀ ਆ ਖੇਤੀ ਉਹ ਕਿਸਾਨ ਕਰ ਰਹੇ ਆ। ਕਿਸਾਨ ਆਪਣੇ ਪਸ਼ੂਆਂ ਦੇ ਨਾਲ ਜਿਹੜੀਆਂ ਗੱਲਾਂ ਕਰ ਰਿਹਾ, ਜਿਹੜਾ ਉਹਨਾਂ ਨੂੰ ਇਸ਼ਾਰੇ ਕਰ ਰਿਹਾ, ਇਹ ਰਮਜ਼ਾਂ ਜਿਹੜੀਆਂ ਕਿਸਾਨ ਦੀਆਂ ਸਿਰਫ ਉਹਦੀ ਪਸ਼ੂ ਸਮਝ ਸਕਦੇ ਆ। ਜਿਵੇਂ ਤੱਤਾ ਤੱਤਾ, ਪੈਰ ਪੈਰ, ਹੇਠਾਂ ਹੇਠਾਂ ਕਹੀ ਜਾਂਦਾ, ਕਦੀ ਕਹਿੰਦਾ ਉੱਪਰ ਚੱਲ, ਵੱਟ ਵਾਲੇ ਪਾਸੇ ਨਹੀਂ ਜਾਣਾ, ਵੱਟ ਤੋਂ ਥੱਲੇ ਕਿਵੇਂ ਰਹਿਣਾ, ਸਿੱਧਾ ਤੁਰਨਾ, ਠੀਕ ਹੈ ਜੀ। ਉੱਪਰਲੇ ਦੇ ਇਸ਼ਾਰੇ ਵੱਖਰੇ ਆ, ਹੇਠਲੇ ਬਲਦ ਯਾਨੀ ਖੱਬੇ ਪਾਸੇ ਵਾਲੇ ਦੇ ਵੱਖਰੇ ਆ, ਸੱਜੇ ਪਾਸੇ ਵਾਲੇ ਦੇ ਇਸ਼ਾਰੇ ਵੱਖਰੇ ਆ। ਜਦੋਂ ਉਹਨੂੰ ਇਸ਼ਾਰਾ ਕਰਦਾ ਤਾਂ ਉਹ ਬਲਦ ਆਪਦੇ ਵਾਲੇ ਪਾਸੇ ਖਿੱਚਦਾ, ਜਦੋਂ ਹੇਠਲੇ ਨੂੰ ਇਸ਼ਾਰਾ ਕਰਦਾ ਤਾਂ ਹੇਠਲਾ ਬਲਦ ਆਪਦੇ ਵਾਲੇ ਪਾਸੇ ਖਿੱਚਦਾ ਤੇ ਪਰਲਾ ਘੁੰਮ ਕੇ ਗੇੜਾ ਲੈ ਆਉਂਦਾ। ਪਰਲੇ ਬਲਦ ਨੂੰ ਉੱਪਰ ਵਾਲਾ, ਉੱਤੇ ਵਾਲਾ ਬਲਦ ਕਹਿੰਦੇ। ਜਿਹੜਾ ਤਗੜਾ ਬਲਦ ਹੁੰਦਾ ਜਾਂ ਸਿਆਣਾ ਬਲਦ ਹੁੰਦਾ ਉਹਨੂੰ ਉੱਤੇ ਵਾਲੇ ਪਾਸੇ ਲਾਉਂਦੇ ਆ, ਕਿਉਂਕਿ ਗੇੜਾ ਖੱਬੇ ਪਾਸੇ ਨੂੰ ਮੁੜਨਾ ਹੁੰਦਾ। ਇਸ ਕਰਕੇ ਸੱਜੇ ਪਾਸੇ ਜਿਹੜਾ ਬਲਦ ਲੱਗਦਾ ਉਹ ਤਗੜਾ ਬਲਦ ਜਿਹੜਾ ਹੁੰਦਾ ਜ਼ੋਰ 'ਚ ਉਹਨੂੰ ਲਾਉਂਦੇ ਆ। ਉਹਦਾ ਜ਼ੋਰ ਜ਼ਿਆਦਾ ਲੱਗਦਾ, ਜਦੋਂ ਉੱਤੋਂ ਦੀ ਘੁੰਮ ਕੇ ਆਉਂਦਾ ਉਹਨੂੰ ਘੇਰਾ ਵੀ ਜ਼ਿਆਦਾ ਪੈਂਦਾ, ਕਿਉਂਕਿ ਹੇਠਲੇ ਨੇ ਨਾਲ ਹੀ ਮੁੜ ਪੈਣਾ, ਉੱਪਰਲੇ ਨੇ ਉੱਪਰ ਦੀ ਘੁੰਮ ਕੇ ਉਹਨੂੰ ਘੇਰਾ ਵੀ ਜ਼ਿਆਦਾ ਪੈਣਾ। ਸੋ ਇਹ ਕਈ ਤਰ੍ਹਾਂ ਦੀਆਂ ਜਿਹੜੀਆਂ ਹੈਗੇ ਸੀ ਕੰਮਕਾਰ, ਜਾਂ ਕਈ ਤਰ੍ਹਾਂ ਦੇ ਇਹਨਾਂ ਨੂੰ ਪਸ਼ੂਆਂ ਨੂੰ ਬੁਲਾਉਣ ਦੇ, ਪਸ਼ੂਆਂ ਨੂੰ ਸਮਝਾਉਣ ਦੇ ਕਈ ਸ਼ਬਦ ਸੀ ਉਹਨਾਂ ਸਮੇਂ, ਜੋ ਸਾਰੇ ਹੁਣ ਗਵਾ ਚੁੱਕਿਆ। ਇਹ ਵੀਡੀਓ ਜਿਹੜੀ ਆ ਇਹ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਅਤੇ ਉਹਦੇ ਨਾਲ ਨਾਲ ਬਜ਼ੁਰਗਾਂ ਨੂੰ ਵੀ ਦਿਖਾਇਓ। ਆਪਦਾ ਪੁਰਾਣਾ ਪੰਜਾਬ ਦੇਖ ਕੇ ਉਹ ਖੁਸ਼ ਹੋਣਗੇ ਤੇ ਅੱਗੇ ਵੀ ਨਾਲ ਤੁਸੀਂ ਦੇਖੀ ਜਾਓ। ਅਖੀਰ ਤੇ ਆਪਾਂ ਇਸ ਵੀਰ ਨਾਲ ਗੱਲ ਵੀ ਕਰਾਂਗੇ ਕਿ ਇਹ ਦਿਹਾੜੀ 'ਚ ਕਿੰਨੀ ਪੈਲੀ ਵਾਹ ਲੈਂਦਾ, ਤਾਂ ਕੀ ਇਹ ਕਿਰਾਇਆ ਵੀ ਕਰਦਾ, ਜੇ ਕਿਰਾਇਆ ਕਰਦਾ ਹੈ ਤੇ ਉਹ ਕਿੰਨਾ ਆ, ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਬਸ ਤੁਸੀਂ ਮੇਰੇ ਨਾਲ ਜੁੜੇ ਰਹੋ ਅਖੀਰ ਤੱਕ। ਆ ਜਾਓ। ਜਿਵੇਂ ਹੁਣ ਦੇ ਤਕਨੀਕੀ ਯੁੱਗ ਦੇ ਵਿੱਚ ਡਰਿੱਲ ਨੂੰ ਉੱਚਾ ਨੀਵਾਂ ਕੀਤਾ ਜਾਂਦਾ ਹੈ, ਉਵੇਂ ਇਹ ਜਿਹੜੀਆਂ ਡਰਿੱਲਾਂ ਹੈ ਇਹਨਾਂ ਨੂੰ ਵੀ ਉੱਚਾ ਨੀਵਾਂ ਕਰਨ ਦੀ ਤਕਨੀਕ ਸੀ। ਕਿੰਨਾ ਕੁ ਫਾਲਾ ਤੁਸੀਂ ਥੱਲੇ, ਕਿੰਨੀ ਡੂੰਘੀ ਕਣਕ ਕੇਰਨੀ ਆ, ਕਿੰਨੀ ਉੱਚੀ ਰੱਖਣੀ ਆ, ਜ਼ਮੀਨ ਜ਼ਿਆਦਾ ਗਿੱਲੀ ਹੈ ਤਾਂ ਉੱਚੀ ਰੱਖਣੀ ਆ, ਜੇ ਜਵੱਤਰ ਘੱਟ ਆ ਤਾਂ ਡੂੰਘਾ ਫਾਲਾ ਜਾਣਾ ਚਾਹੀਦਾ। ਇਹਦੀ ਸੈਟਿੰਗ ਜਿਹੜੀ ਆ ਉਹ ਵੀ ਦਿੱਤੀ ਹੋਈ ਸੀ। ਲਓ ਜੀ, ਕਿਸਾਨ ਨੇ ਡਰਿੱਲ ਲਈ ਜੇ ਖੋਲ ਤੇ ਡਰਿੱਲ ਬੰਦ ਕਰਕੇ ਹੁਣ ਇਹਨੇ ਰੇੜੇ ਤੇ ਲੱਦ ਲੈਣੀ ਆ ਤੇ ਉਧਰੋਂ ਜਿਹੜਾ ਹੈਗਾ ਮਸਜਿਦ ਦੇ ਵਿੱਚੋਂ ਨਮਾਜ਼ ਪੜ੍ਹਨ ਦੀ ਆਵਾਜ਼ ਵੀ ਤੁਹਾਨੂੰ ਮੱਠੀ ਮੱਠੀ ਸੁਣਾਈ ਦਿੰਦੀ ਹੋਵੇਗੀ। ਕਿੰਨਾ ਸੋਹਣਾ ਦ੍ਰਿਸ਼ ਆ ਪੰਜਾਬ ਦਾ। ਕਿਤੇ ਗੁਰਦੁਆਰਿਆਂ 'ਚੋਂ ਸਾਡੇ ਪਾਠੀ ਸਾਹਿਬਾਨ ਬੋਲਦੇ ਨੇ, ਕਿਤੇ ਮੰਦਰਾਂ ਦੀ ਆਵਾਜ਼ ਆਉਂਦੀ ਹੈ, ਕਿਤੇ ਮਸਜਿਦਾਂ ਦੇ ਵਿੱਚੋਂ ਮੌਲਵੀ ਸਾਹਿਬ ਜਿਹੜਾ ਉਹ ਬੋਲ ਰਹੇ ਹੁੰਦੇ ਨੇ। ਤਾਂ ਇਹਨੇ ਹੁਣ ਰੇੜੇ ਤੇ ਲੱਦ ਲੈਣਾ ਤੇ ਫਿਰ ਪਾ ਲੈਣਾ ਸੁਹਾਗਾ। ਡਰਿੱਲ ਦੇ ਅਗਲੇ ਬੰਨੇ ਜਿਹੜੀ ਆ ਲੱਕੜ ਇਹਨੇ ਫੜੀ ਹੋਈ ਆ, ਇਹਨੂੰ ਬੇਲ ਕਹਿੰਦੇ ਆ। ਤੇ ਇਵੇਂ ਹਲਦਾ ਫਾਲਾ ਹੁੰਦਾ ਪਿੱਛੇ, ਤੇ ਉਹਦੀ ਬੇਲ ਜਿਹੜੀ ਆ ਉਹ ਅੱਗੇ ਪੰਜਾਲੀ ਦੇ ਵਿੱਚ ਫਸਾ ਕੇ ਤੇ ਉਹਨੂੰ ਬੰਨ੍ਹ ਦਿੱਤਾ ਜਾਂਦਾ ਰੱਸਿਆਂ ਦੇ ਨਾਲ। ਲਓ ਜੀ, ਇਹ ਸੁਹਾਗਾ ਹੈ, ਛੋਟਾ ਸੁਹਾਗਾ ਜਿਹੜਾ ਹੈਗਾ ਉਹ ਬਲਦਾਂ ਦੇ ਪਿੱਛੇ ਪਾ ਕੇ ਕਿਸਾਨ ਜਿਹੜੇ ਆ ਉਹ ਸੁਹਾਗਾ ਫੇਰਦੇ ਹੁੰਦੇ ਸੀ। ਇਹ ਪੰਜਾਲੀ ਬਲਦਾਂ ਨੂੰ ਪਾਈ ਹੋਈ ਆ, ਮੈਂ ਅਗਲੇ ਸਿਰੇ ਤੋਂ ਵੀ ਦਿਖਾਵਾਂਗਾ। ਤੇ ਇਹ ਹੁਣ ਰੱਸੇ ਪਾ ਕੇ ਦੋ ਕੰਨੀਆਂ ਤੇ ਸੁਹਾਗੇ ਤੇ ਆਹ ਦੇਖੋ ਇੰਜ ਰੱਸੇ ਪਾ ਕੇ ਇਹਨੂੰ ਬੰਨ੍ਹ ਦਿੱਤਾ ਜਾਂਦਾ ਸੀਗਾ। ਇਹ ਵਲ ਜਾਨੀ ਬਰਾਬਰ ਕਰਨ ਵਾਸਤੇ ਇਹ ਵਲ ਦਿੰਦੇ ਸੀ ਵੀ ਦੋਵੇਂ ਰੱਸੇ ਜਿਹੜੇ ਉਹ ਪ੍ਰੋਪਰ ਬਰਾਬਰ ਹੋ ਜਾਣ, ਤਾਂ ਕਿ ਵੱਧ ਘਾਟ ਜਿਹੜੀ ਹੈ ਨਾ ਉਹ ਨਾ ਹੋਵੇ। ਤਾਂ ਇਹ ਰੱਸੇ ਬਰਾਬਰ ਕਰਕੇ ਤੇ ਇਹ ਹੁਣ ਫੇਰ ਦੇਗਾ ਸੁਹਾਗਾ ਜਿਹੜੇ ਥਾਂ ਦੇ ਵਿੱਚ ਇਹਨੇ ਕਣਕ ਕੇਰੀ ਸੀ। ਤੇ ਆ ਜਾਓ ਤੁਸੀਂ ਅੱਗੇ ਦੇਖੋ। ਅੱਗੇ ਇਸ ਕਿਸਾਨ ਨਾਲ ਗੱਲ ਵੀ ਕਰਾਵਾਂਗੇ ਤੇ ਪੁੱਛਾਂਗੇ ਇਹਨੂੰ ਕਿ ਇੱਕ ਦਿਨ ਵਿੱਚ ਇਹਦੇ ਬਲਦ ਕਿੰਨੀ ਥਾਂ ਵਾਹ ਦਿੰਦੇ ਨੇ ਤੇ ਬਲਦਾਂ ਨੂੰ ਖਵਾਉਂਦਾ ਕੀ ਆ। ਉਹ ਸਾਰੀਆਂ ਗੱਲਾਂ ਅਖੀਰ ਤੇ ਹੋਣਗੀਆਂ। ਨਾਲ ਨਾਲ ਜੁੜੇ ਰਿਹਾ ਕਰੋ ਤੇ ਸ਼ੇਅਰ ਕਰਦੇ ਰਿਹਾ ਕਰੋ ਮਿੱਤਰੋ। ਕਿੰਨੀਆਂ ਸੋਹਣੀਆਂ ਚੀਜ਼ਾਂ ਉਸ ਪੁਰਾਤਨ ਪੰਜਾਬ ਦੀਆਂ, ਉਹਨਾਂ ਬਜ਼ੁਰਗਾਂ ਦੀਆਂ ਗੱਲਾਂ ਤੁਹਾਡੇ ਨਾਲ ਮੈਂ ਕਰਵਾਉਣਾ ਵਾ। ਅਖਾਰ ਹੋ ਗਈ ਕਰਮਾਂ ਵਾਲਿਆ। ਕਿਸਾਨ ਹੁਣ ਜਿਹੜੀ ਕਣਕ ਬੀਜੀ ਸੀ ਉਹਦੇ ਉੱਤੇ ਸੁਹਾਗਾ ਮਾਰ ਰਿਹਾ ਤੇ ਉਹਦੇ ਨਾਲ ਜਿਹੜੀ ਆ ਤੈਨੂੰ ਅੱਲਾ ਦਾ ਸਾਥ, ਜਿਹਦੇ ਨਾਲ ਇਹਨਾਂ ਨੂੰ ਅੱਗੇ ਪਿੱਛੇ ਕਰਦੇ ਆ, ਉਹ ਨਾਲ ਨਾਲ ਉਹ ਬੋਲੀ ਵੀ ਬੋਲਦੇ ਆ। ਤਖਤ ਬਣੇ ਤਹਾਂ ਬੰਨੇ, ਤੈਨੂੰ ਅੱਲਾ ਦਾ ਆਸਰਾ ਤਹਾਂ। ਦੇਖੋ ਕਿਵੇਂ ਕਿਸਾਨ ਦੀ ਬੋਲੀ ਜਿਹੜੀ ਆ ਉਹ ਪਸ਼ੂ ਸਮਝ ਜਾਂਦੇ ਆ। ਹਟ ਰੇ, ਹਟ ਪੁੱਤ ਹਟ। ਜਿਵੇਂ ਕਹਿੰਦੇ ਨਾ, ਅੱਜ ਰੋ ਰਿਹਾ ਪੰਜਾਬ ਧਾਹਾਂ ਮਾਰ ਬੇਲੀਆ, ਮੁੱਕ ਗਈ ਤਰਿੰਜਣਾ ਚੋਂ ਚਰਖੇ ਦੀ ਘੂਕ, ਉਵੇਂ ਮੁੱਕੀ ਜਾਂਦਾ ਦਿਲਾਂ ਚੋਂ ਪਿਆਰ ਬੇਲੀਆ। ਸਾਈਡ ਤੇ ਹੋ ਜਾ, ਸਾਈਡ ਤੇ। ਪਸ਼ੂਆਂ ਦੇ ਨਾਲ ਜਿਹੜੀ ਵਾਹੀ ਆ ਕਿੰਨੀ ਔਖੀ ਹੁੰਦੀ ਸੀ। ਕਿਸ ਤਰੀਕੇ ਦੇ ਨਾਲ ਕਿਸਾਨ ਸਵੇਰੇ ਉੱਠ ਕੇ ਜਾ ਕੇ ਬਲਦਾਂ ਨਾਲ ਆਪਣੇ ਰੱਖ, ਤੈਨੂੰ ਖੈਰ ਹੋ ਗਈ ਸੋਹਣੇ ਲਾਲ ਨੂੰ।
ਉਸ ਤੋਂ ਬਾਅਦ ਪਾਣੀ ਦੇ ਕੋਈ ਪ੍ਰਬੰਧ ਨਹੀਂ ਸੀ ਹੁੰਦੇ, ਜਾਂ ਬਰਸਾਤਾਂ ਤੇ ਆਸਰਾ ਹੁੰਦਾ ਸੀ ਤੇ ਜਾਂ ਖੂਹਾਂ ਦਾ ਆਸਰਾ ਕਿਸਾਨੀ ਨੂੰ ਹੁੰਦਾ ਸੀਗਾ। ਅੱਜ ਕੱਲ੍ਹ ਮੋਟਰਾਂ ਵੀ ਆ ਗਈਆਂ ਤੇ ਟਰੈਕਟਰ ਵੀ ਆ ਗਏ, ਕਿਸਾਨੀ ਸੌਖੀ ਹੋ ਗਈ ਆ। ਇਹ ਪੁਰਾਣੀ ਕਿਸਾਨੀ ਦਾ ਕਰੂਪ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੁਰਾਣੇ ਕਿਸਾਨ ਜਿਹੜੇ ਆ ਉਹ ਕਿੰਨੀ ਮਿਹਨਤ ਕਰਦੇ ਹੁੰਦੇ ਸੀਗੇ ਤੇ ਕਿੰਨੀ ਮਿਹਨਤ ਕਰਨ ਤੋਂ ਬਾਅਦ ਰੋਟੀ ਉਹਨਾਂ ਦੇ ਬੱਚਿਆਂ ਨੂੰ ਨਸੀਬ ਹੁੰਦੀ ਸੀ। ਆ ਰੱਖ ਲਾ ਤੈਨੂੰ ਲੱਗਦਾ ਆਸਰਾ ਤਾਂ ਹਾਂ ਤੱਤਾ ਬੰਨੇ। ਸੋ ਇਹ ਆ ਉਹ ਪੁਰਾਣੀ ਖੇਤੀ ਕਰਨ ਦੇ ਤਰੀਕੇ ਜਿਹੜੇ ਤੁਹਾਨੂੰ ਅਸੀਂ ਦਿਖਾਏ ਆ। ਮੈਨੂੰ ਲੱਗਦਾ ਕਿ ਸਾਡਾ ਇਹ ਵੀ ਤੁਹਾਨੂੰ ਬਹੁਤ ਚੰਗਾ ਲੱਗਾ ਹੋਊਗਾ ਤੇ ਤੁਸੀਂ ਇਸ ਨੂੰ ਪੂਰਾ ਇੰਜੋਏ ਕੀਤਾ ਹੋਊਗਾ ਤੇ ਬੱਚਿਆਂ ਨੂੰ ਵੀ ਪਤਾ ਲੱਗਾ ਹੋਊਗਾ ਕਿ ਕਿਸਾਨ ਜਿਹੜੇ ਆ ਉਹ ਕਿਸ ਤਰੀਕੇ ਦੇ ਨਾਲ ਪੁਰਾਣੇ ਸਮਿਆਂ ਦੇ ਵਿੱਚ ਖੇਤੀ ਕਰਦੇ ਸੀ, ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ, ਤੇ ਕਿਵੇਂ ਉਹ ਕਣਕਾਂ ਬੀਜਦੇ ਸੀਗੇ। ਤੈਨੂੰ ਕਰਮਾਂ ਵਾਲਿਆ ਖੈਰ ਹੋ ਗਈ ਉਰੇ। ਕੱਲੀ ਕਣਕ ਹੀ ਨਹੀਂ, ਜਦੋਂ ਕਿਤੇ ਝੋਨੇ ਦੀ ਫਸਲ ਜਦੋਂ ਬੀਜੀ ਜਾਂਦੀ ਸੀ ਉਦੋਂ ਜਿਹੜਾ ਰਫੱਡ ਮਾਰੀਦਾ ਸੀ, ਕੱਦੂ ਕਰੀਦਾ ਸੀ, ਉਹ ਵੀ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਹੀ ਕਿਸਾਨ ਸੁਹਾਗਾ ਉਹਦੇ 'ਚ ਮਾਰਦੇ ਸੀ, ਹਲ ਮਾਰਦੇ ਸੀਗੇ। ਤੇ ਅੱਜ ਕਣਕ ਦੀ ਬਿਜਾਈ ਆ, ਸੋ ਤੁਸੀਂ ਦੇਖਿਆ ਕਰਮਾਂ ਵਾਲਿਆ ਤਾਂ ਉਹਨੇ ਆਪਣਾ ਸੁਹਾਗਾ ਜਿਹੜਾ ਉਹ ਫਾਈਨਲ ਕਰ ਲਿਆ। ਆ ਜਾ ਉਰੇ। ਕਿੰਨੇ ਸਬਰ ਦੇ ਨਾਲ ਦੇਖੋ ਤੁਸੀਂ ਪਸ਼ੂ ਜਿਹੜੇ ਆ ਉਹਨਾਂ ਨੂੰ ਪਤਾ ਹੈ ਕਿ ਸਾਰਾ ਕੰਮ ਮੁਕਾ ਕੇ ਹੀ ਸਾਨੂੰ ਜਿਹੜਾ ਹੈਗਾ ਵੇਲ ਮਿਲਣੀ ਆ, ਛੁੱਟੀ ਮਿਲਣੀ ਆ। ਤਾਂ ਇਹ ਕਿਸਾਨ ਜਿਹੜੇ ਆ ਇੱਕ ਵੱਖਰੀ ਕਿਸਮ ਦੀ ਖੁਰਾਕ ਵੀ ਇਹਨਾਂ ਨੂੰ ਦਿੰਦੇ ਆ। ਜਿਵੇਂ ਜਿਵੇਂ ਮੌਸਮ ਬਦਲਦਾ ਉਵੇਂ ਉਵੇਂ ਇਹਨਾਂ ਬਲਦਾਂ ਨੂੰ ਤੇਲ ਜਾਂ ਹੋਰ ਵੱਖਰੀਆਂ ਕੌੜੀਆਂ ਕਸੈਲੀਆਂ ਚੀਜ਼ਾਂ ਵੀ ਦਿੰਦੇ ਆ ਤਾਂ ਕਿ ਇਹਨਾਂ 'ਚ ਤਾਕਤ ਬਣੀ ਰਵੇ। ਹੁਣ ਕਰਦੇ ਕਿਸਾਨ ਨਾਲ ਗੱਲ ਤੇ ਆ ਜਾਓ, ਸੁਣੋ ਤੁਸੀਂ ਕਿਸਾਨ ਕੀ ਕਹਿੰਦਾ, ਕਿੰਨੀ ਇਹਨਾਂ ਤੋਂ ਆਮਦਨ ਆ ਤੇ ਕਿੰਨੀ ਪੈਲੀ ਵਾਹੁੰਦਾ। ਆ ਜਾਓ ਸੁਣੋ। 45। ਅੱਛਾ, ਤੇ ਇਹਦੇ ਸਾਈਡਾਂ ਤੇ ਕਿੱਲੀਆਂ ਹੀ ਠੋਕੀਆਂ ਉਹਨਾਂ ਨੂੰ ਅਰਲੀਆਂ। ਅਰਲੀ ਕਹਿੰਦੇ ਜੀ? ਹਾਂਜੀ। ਅੱਛਾ ਚਲੋ ਲਾ ਬਸ ਖੋਲ ਲਓ ਤੁਸੀਂ। ਅੱਲਾ ਵਾਰਸ। ਤੇ ਸਾਰੇ ਦਿਨ ਚ ਕਿਸਾਨ ਜੇ ਹਲ ਵਾਵੇ ਤੇ ਕਿੰਨੀ ਪੈਲੀ ਵਾਹ ਲੈਂਦਾ? ਡਰਿਲ ਦਾ ਕਿ ਜਾਂ ਆਪਣਾ ਇਕੱਲਾ ਹਲ ਕਿੱਲਾ ਬਾਲ ਲੈਂਦਾ ਬੰਦਾ। 1 ਕਿੱਲਾ ਵਗ ਜਾਂਦਾ? ਹਾਂਜੀ, ਕਿੱਲਾ ਬਾਹ ਕੇ ਸੁਹਾਗ ਲੈਂਦਾ। ਤੇ ਪਸ਼ੂ ਥੱਕਦੇ ਨਹੀਂ ਜੀ? ਥੱਕਦੇ ਇਹਨਾਂ ਨੂੰ ਗੁਜਾਬ ਵੀ ਪੂਰੀ ਦੇਣੀ ਪੈਂਦੀ ਹੈ ਨਾ। ਅੱਛਾ ਜੀ। ਹਾਂਜੀ। ਤੇ ਖੁਰਾਕ ਦੂਜੇ ਪਸ਼ੂਆਂ ਨੂੰ ਵੱਖਰੀ ਦਿੰਦੇ ਹੋ? ਹਾਂਜੀ, ਇਹਨਾਂ ਨੂੰ ਇਹ ਆਪਣਾ ਘੇ ਦੇਈਦਾ, ਵਿੱਚ ਹਾਲੋਂ ਪਾ ਕੇ ਤੇ ਕਾੜ ਕੇ ਗੁੜ ਪਾ ਕੇ ਦੇਈਦਾ। ਅੱਛਾ। ਹਾਂਜੀ। ਇਹ ਦੂਜੇ ਪਸ਼ੂਆਂ ਨੂੰ ਵੱਖਰਾ ਦਿੰਦੇ ਹੋ ਰਸਮ? ਹਾਂ, ਜੋ ਉਹਨਾਂ ਨੂੰ ਦੂਸਰਾ ਉਹਦੀ ਮੰਮਣੀ ਹੁੰਦੀ ਆ ਜਾਂ ਆਪਣਾ ਖਾਲ ਬੰਡਾ ਜੇ ਉਹ। ਤੇ ਤੁਸੀਂ ਇਹਨਾਂ ਨਾਲ ਕਿੰਨੀ ਥਾਂ ਵਾਹੁੰਦੇ ਹੋ ਹਰ ਸਾਲ? ਹਰ ਸਾਲ ਤਾਂ ਮਾਸ਼ਾਅੱਲਾ ਇਹਨਾਂ ਦਾ ਅਸੀਂ ਤਾਂ ਕਿੱਲਿਆਂ ਦੇ ਕਿੱਲੇ ਘੇਰ ਲਈ ਦੇ ਕਣਕ ਦੇ। ਅੱਛਾ ਜੀ। ਅੱਜ ਵੀ 6-7 ਕਨਾਲ ਥਾਂ ਘੇਰਿਆ, ਉਹਦਾ ਕਿੱਲਾ ਵੀ ਘੇਰ ਲਈਦਾ, 2 ਕਿੱਲੇ ਵੀ ਕੱਢ ਲਈਦੇ ਇੱਕ ਜਗ੍ਹਾ ਹੋਵੇ ਤਾਂ। ਅੱਛਾ, ਕਿਰਾਏ ਤੇ ਕਰਦੇ ਹੋ ਕਿ ਆਪਦੀ ਵਾਹੁੰਦੇ ਹੋ? ਆਪਣੀ ਵੀ ਵਾਹੁੰਦੇ ਆ ਤੇ ਕਿਰਾਏ ਤੇ ਵੀ ਕਰਦੇ ਆ। ਕਿਰਾਇਆ ਕੀ ਰੇਟ ਲੈਂਦੇ ਹੋ ਕਿੱਲਾ ਜੇ ਵਾਹੁੰਦੇ ਹੋ ਤਾਂ ਬੀਜਦੇ ਹੋ ਤਾਂ? ਕਿੱਲੇ ਦੀ 1000 ਰੁਪਇਆ, ਆਪਣਾ ਵਿਗੇ ਦੀ 1000 ਰੁਪਇਆ ਚੱਲਦੀ ਹੈ ਟਰੈਕਟਰ ਵਾਲੀ ਵਾਹੀ ਆ। ਵਾਹੀ? ਹਾਂਜੀ। ਤੇ ਬਿਜਾਈ? ਬਿਜਾਈ ਜਿਹੜੀ ਇਹਦੀ ਹੈਗੀ ਆ ਆਪਣਾ 3000 ਰੁਪਇਆ। 3000 ਕਿੱਲੇ ਦਾ। ਅੱਛਾ ਬਮਾਏ ਸੁਹਾਗਾ ਵਿੱਚ ਹੀ। ਅੱਛਾ, ਨਾਲ ਕਿਰਾਇਆ ਵੀ ਕਰ ਲੈਂਦੇ ਹੋ? ਨਾਲ ਕਿਰਾਏ ਦਾ। ਆ ਵੀ ਕਿਰਾਏ ਦਾ ਕੀਤਾ। ਅੱਛਾ, ਇਹ ਵੀ ਕਿਰਾਏ ਦਾ ਸੀ? ਇਹ ਵੀ ਕਿਰਾਏ ਦਾ। ਚਲੋ ਠੀਕ ਹੈ ਜੀ, ਥੈਂਕ ਯੂ। ਆਪਣੀ ਜਾਤੀ ਜ਼ਮੀਨ ਕੋਈ ਨਹੀਂ ਹੈਗੀ। ਅੱਛਾ। ਮਿਹਨਤ ਆਪਣੀ ਕਰਦੇ ਪਏ। ਮਿਹਨਤ ਕਰਦੇ ਹੋ ਤੁਸੀਂ? ਮਿਹਨਤ ਕਰਦੇ। ਚਲੋ ਵਧੀਆ। ਟਰੈਕਟਰ ਆ ਗਏ ਤੇ ਟਰੈਕਟਰਾਂ ਨਾਲ ਤੁਹਾਨੂੰ ਫਰਕ ਨਹੀਂ ਪਿਆ? ਫਿਰ ਟਰੈਕਟਰ ਆਪਦਾ ਕੰਮ ਕਰਨ ਲੱਗ ਗਏ ਤੇ ਇਹਨਾਂ ਨੂੰ ਕੰਮ ਘੱਟ ਨਹੀਂ ਗਿਆ ਇਹਨਾਂ ਦਾ? ਇਹਨਾਂ ਦਾ ਕੰਮ ਬਹੁਤ ਆ ਜੇ ਕਰਨਾ ਹੋਵੇ ਤਾਂ। ਇਹ ਮੁੱਕਦਾ ਹੀ ਨਹੀਂ। ਲੋਕੀ ਇੱਥੇ ਜਰਾ ਪੈਸੇ ਤਾਂ ਥੋੜੇ ਜਿਹੇ ਨਾ ਫਿਰ ਜਿਹੜੇ ਉਨੇ ਲਵਾਉਂਦੇ ਜਿੰਨੇ ਮਾਂ ਜਿਹੜੇ ਡਰਿਲ ਦੇ ਹੁੰਦੇ ਆ। ਅੱਛਾ ਜੀ। ਉਹ ਇਸ ਕਰਕੇ ਥੋੜਾ ਜਿਹਾ ਕੰਮ ਘਟਾਇਆ ਹੈ। ਜਿਹੜਾ ਪੈਸੇ ਦੇਵੇ ਨਗਦ ਉਹਦਾ ਕਰ ਦਈਦਾ। अब कुछ नहीं चलना बंदा। ਕਦੀ ਕਿਸਾਨ ਨੂੰ ਤੁਸੀਂ ਆਪਦੇ ਜਾਨਵਰਾਂ ਦੇ ਨਾਲ ਗੱਲਾਂ ਕਰਦੇ ਸੁਣਿਆ? ਜੇ ਨਹੀਂ ਸੁਣਿਆ ਤਾਂ ਅੱਜ ਸੁਣ ਲਓ। ਦੇਖੋ ਕਿਸਾਨ ਕਿਵੇਂ ਆਪਣੇ ਬਲਦਾਂ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦਾ। ਤੱਤਾ ਪੈਰ ਉੱਪਰ ਹੇਠਾਂ ਇਹ ਕਿਵੇਂ ਗੱਲਾਂ ਕਰਦਾ ਤੇ ਕਿਵੇਂ ਸਮਝਦੇ ਨੇ। ਦੇਖੋ ਸਾਰੀ ਸਟੋਰੀ। ਲੈਲਪੁਰ ਦਾ ਨਾਂ ਜੱਗੇ ਜੱਟ ਨਾਲ ਜੁੜਿਆ। ਜੱਗੇ ਮਾਰਿਆ ਲੈਲਪੁਰ ਡਾਕਾ। ਅੱਜ ਤੁਹਾਨੂੰ ਫਿਰ ਲੈਲਪੁਰ ਲੈ ਕੇ ਆਏ ਆ। ਲਹਿੰਦੇ ਪੰਜਾਬ ਦੇ ਲੈਲਪੁਰ ਦਾ ਇਹ ਪਿੰਡ ਆ ਚੀਚਾ 254। ਚੀਚਾ ਪਿੰਡ ਫੈਸਲਾਬਾਦੋਂ ਤੁਰੀਏ
ਤਾਂ ਉਕਾੜੇ ਤੇ ਸਮੁੰਦਰੀ ਨੂੰ ਜਿਹੜੀ ਸੜਕ ਜਾਂਦੀ ਆ ਉਹਦੇ ਬਿਲਕੁਲ ਉੱਪਰ ਆ। ਤਾਂ ਇਸ ਪਿੰਡ ਦੇ ਵਿੱਚ ਆਪਾਂ ਇਸ ਕਿਸਾਨ ਦੇ ਨਾਲ ਕਰਾਂਗੇ ਗੱਲਾਂ ਬਾਤਾਂ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਕਿਵੇਂ ਹੁੰਦੀ ਸੀ ਪੁਰਾਣੀ ਖੇਤੀ, ਨਾਲੇ ਕਣਕ ਬੀਜਾਂਗੇ ਤੇ ਫਿਰ ਮਾਰਾਂਗੇ ਸੁਹਾਗਾ। ਆਜੋ ਮੇਰੇ ਨਾਲ। ਸੁਣ ਕੁੱਕੜ ਦੀ ਬਾਂਗ ਨੂੰ ਜਾਗ ਪਏ ਕਿਸਾਨ, ਹੱਥੀਂ ਦੰਦਲ ਦਾਤੀਆਂ ਖੇਤਾਂ ਦੇ ਵੱਲ ਜਾਣ, ਚਿੜੀ ਚੂਕਦੀ ਟਹਿਣੀਏ ਨੈਣਾ ਵਿੱਚ ਖੁਮਾਰ, ਸਾਂ ਸਾਂ ਕਰਦੀ ਸਿਰਾਂ ਤੋਂ ਉੱਡ ਜਾਂਦੀ ਕੋਈ ਡਾਰ। ਅੱਜ ਦੇ ਤਕਨੀਕੀ ਯੁੱਗ ਦੇ ਵਿੱਚ ਕਿਸਾਨ ਟਰੈਕਟਰ ਲੈ ਕੇ ਸੈਂਕੜੇ ਏਕੜ ਪੈਲੀ ਵਾਹ ਕੇ ਸ਼ਾਮ ਨੂੰ ਘਰੇ ਆ ਜਾਂਦਾ ਹੈ, ਪਰ ਉਦੋਂ ਇੱਕ ਹੀ ਹਲ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਸਾਂ ਅੱਧਾ ਕਿੱਲਾ ਜ਼ਮੀਨ ਵਾਹੀ ਜਾਂਦੀ ਸੀ। ਆਜੋ ਦੇਖੋ ਤੁਸੀਂ ਕਿੰਨੇ ਪਿਆਰ ਦੇ ਨਾਲ ਕਿਸਾਨ ਬਲਦਾਂ ਨਾਲ ਗੱਲਾਂ ਕਰਦਾ। ਕਣਕ ਬੀਜਣ ਲਈ ਜ਼ਮੀਨ ਪਹਿਲਾਂ ਤਿਆਰ ਕੀਤੀ ਹੋਈ ਆ, ਤਾਂ ਡਰਿੱਲ ਦੇ ਨਾਲ 4 ਪੋਰੀਆਂ ਨੇ, 4 ਓਰਾਂ ਨੇ ਡਰਿੱਲ ਦੀਆਂ, ਉਹਦੇ ਨਾਲ ਕਣਕ ਬੀਜਦਾ ਪਿਆ ਵਾ। ਦੇਖੋ ਸਾਡੇ ਇਹ ਚੀਜ਼ਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ ਕਿਤੇ ਵੀ ਸਾਨੂੰ ਇਹ ਦੇਖਣ ਲਈ ਨਹੀਂ ਮਿਲਦਾ ਕਿ ਬਲਦਾਂ ਨਾਲ ਖੇਤੀ ਅੱਜ ਵੀ ਹੁੰਦੀ ਹੋਵੇ। ਤਾਂ ਡਰਿੱਲ ਤੋਂ ਬਾਅਦ ਕਣਕ ਕੇਰਨ ਤੋਂ ਬਾਅਦ ਸੁਹਾਗਾ ਫੇਰਿਆ ਜਾਊਗਾ। ਬਲਦਾਂ ਦੀ ਵਾਹੀ ਜਿਹੜੀ ਆ ਉਹ ਕਿੰਨੀ ਔਖੀ ਹੁੰਦੀ ਆ, ਜਿੱਥੇ ਪਸ਼ੂ ਔਖੇ ਹੁੰਦੇ ਉੱਥੇ ਨਾਲ ਕਿਸਾਨ ਨੂੰ ਵੀ ਜਿਹੜਾ ਹੈਗਾ ਪੂਰੀ ਮੁਸ਼ੱਕਤ ਕਰਨੀ ਪੈਂਦੀ ਆ। ਇਹ ਡਰਿੱਲ ਦੇ ਨਾਲ ਕਣਕ ਦੀ ਬਿਜਾਈ ਹੋ ਰਹੀ ਆ, ਤੇ ਇਹ ਪਹਿਲਾਂ ਇਸੇ ਤਰੀਕੇ ਦੇ ਨਾਲ ਬਲਦਾਂ ਦੇ ਨਾਲ ਝੋਟਿਆਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ। ਤੇ ਜਿਹੜੇ ਕਿਸਾਨ ਆ ਉਹ ਸਵੇਰੇ ਤੜਕੇ ਉੱਠ ਕੇ ਕੁੱਕੜ ਦੀ ਬਾਂਗ ਦੇ ਨਾਲ ਕਿਸਾਨ ਉੱਠਦਾ ਸੀਗਾ ਤੇ ਆਪਣੇ ਖੇਤਾਂ 'ਚ ਜਾ ਕੇ ਵਾਹੀ ਕਰਦਾ ਸੀਗਾ। ਸੋ ਇਹ ਵੇਖੋ ਤੁਸੀਂ ਅੱਜ ਵੀ ਬੜੇ ਸਮਿਆਂ ਬਾਅਦ ਅੱਜ ਡਰਿੱਲ ਵੇਖਣ ਨੂੰ ਮਿਲੀ ਹੈ ਕਿ ਡਰਿੱਲ ਦੇ ਨਾਲ ਉਹ ਵੀ ਪਸ਼ੂਆਂ ਦੇ ਨਾਲ ਜਿਹੜੀ ਹੈਗੀ ਆ ਖੇਤੀ ਉਹ ਕਿਸਾਨ ਕਰ ਰਹੇ ਆ। ਕਿਸਾਨ ਆਪਣੇ ਪਸ਼ੂਆਂ ਦੇ ਨਾਲ ਜਿਹੜੀਆਂ ਗੱਲਾਂ ਕਰ ਰਿਹਾ, ਜਿਹੜਾ ਉਹਨਾਂ ਨੂੰ ਇਸ਼ਾਰੇ ਕਰ ਰਿਹਾ, ਇਹ ਰਮਜ਼ਾਂ ਜਿਹੜੀਆਂ ਕਿਸਾਨ ਦੀਆਂ ਸਿਰਫ ਉਹਦੇ ਪਸ਼ੂ ਸਮਝ ਸਕਦੇ ਆ। ਜਿਵੇਂ ਤੱਤਾ ਤੱਤਾ, ਪੈਰ ਪੈਰ, ਹੇਠਾਂ ਹੇਠਾਂ ਕਹੀ ਜਾਂਦਾ, ਕਦੀ ਕਹਿੰਦਾ ਉੱਪਰ ਚੱਲ, ਵੱਟ ਵਾਲੇ ਪਾਸੇ ਨਹੀਂ ਜਾਣਾ, ਵੱਟ ਤੋਂ ਥੱਲੇ ਕਿਵੇਂ ਰਹਿਣਾ, ਸਿੱਧਾ ਤੁਰਨਾ, ਠੀਕ ਹੈ ਜੀ। ਉੱਪਰਲੇ ਦੇ ਇਸ਼ਾਰੇ ਵੱਖਰੇ ਆ, ਹੇਠਲੇ ਬਲਦ ਯਾਨੀ ਖੱਬੇ ਪਾਸੇ ਵਾਲੇ ਦੇ ਵੱਖਰੇ ਆ, ਸੱਜੇ ਪਾਸੇ ਵਾਲੇ ਦੇ ਇਸ਼ਾਰੇ ਵੱਖਰੇ ਆ। ਜਦੋਂ ਉਹਨੂੰ ਇਸ਼ਾਰਾ ਕਰਦਾ ਤਾਂ ਉਹ ਬਲਦ ਆਪਦੇ ਵਾਲੇ ਪਾਸੇ ਖਿੱਚਦਾ, ਜਦੋਂ ਹੇਠਲੇ ਨੂੰ ਇਸ਼ਾਰਾ ਕਰਦਾ ਤਾਂ ਹੇਠਲਾ ਬਲਦ ਆਪਦੇ ਵਾਲੇ ਪਾਸੇ ਖਿੱਚਦਾ ਤੇ ਪਰਲਾ ਘੁੰਮ ਕੇ ਗੇੜਾ ਲੈ ਆਉਂਦਾ। ਪਰਲੇ ਬਲਦ ਨੂੰ ਉੱਪਰ ਵਾਲਾ, ਉੱਤੇ ਵਾਲਾ ਬਲਦ ਕਹਿੰਦੇ। ਜਿਹੜਾ ਤਗੜਾ ਬਲਦ ਹੁੰਦਾ ਜਾਂ ਸਿਆਣਾ ਬਲਦ ਹੁੰਦਾ ਉਹਨੂੰ ਉੱਤੇ ਵਾਲੇ ਪਾਸੇ ਲਾਉਂਦੇ ਆ, ਕਿਉਂਕਿ ਗੇੜਾ ਖੱਬੇ ਪਾਸੇ ਨੂੰ ਮੁੜਨਾ ਹੁੰਦਾ। ਇਸ ਕਰਕੇ ਸੱਜੇ ਪਾਸੇ ਜਿਹੜਾ ਬਲਦ ਲੱਗਦਾ ਉਹ ਤਗੜਾ ਬਲਦ ਜਿਹੜਾ ਹੁੰਦਾ ਜ਼ੋਰ 'ਚ ਉਹਨੂੰ ਲਾਉਂਦੇ ਆ। ਉਹਦਾ ਜ਼ੋਰ ਜ਼ਿਆਦਾ ਲੱਗਦਾ, ਜਦੋਂ ਉੱਤੋਂ ਦੀ ਘੁੰਮ ਕੇ ਆਉਂਦਾ ਉਹਨੂੰ ਘੇਰਾ ਵੀ ਜ਼ਿਆਦਾ ਪੈਂਦਾ, ਕਿਉਂਕਿ ਹੇਠਲੇ ਨੇ ਨਾਲ ਹੀ ਮੁੜ ਪੈਣਾ, ਉੱਪਰਲੇ ਨੇ ਉੱਪਰ ਦੀ ਘੁੰਮ ਕੇ ਉਹਨੂੰ ਘੇਰਾ ਵੀ ਜ਼ਿਆਦਾ ਪੈਣਾ। ਸੋ ਇਹ ਕਈ ਤਰ੍ਹਾਂ ਦੀਆਂ ਜਿਹੜੀਆਂ ਹੈਗੇ ਸੀ ਕੰਮਕਾਰ, ਜਾਂ ਕਈ ਤਰ੍ਹਾਂ ਦੇ ਇਹਨਾਂ ਨੂੰ ਪਸ਼ੂਆਂ ਨੂੰ ਬੁਲਾਉਣ ਦੇ, ਪਸ਼ੂਆਂ ਨੂੰ ਸਮਝਾਉਣ ਦੇ ਕਈ ਸ਼ਬਦ ਸੀ ਉਹਨਾਂ ਸਮੇਂ, ਜੋ ਸਾਰੇ ਹੁਣ ਗਵਾਚ ਚੁੱਕੇ ਆ। ਇਹ ਵੀਡੀਓ ਜਿਹੜੀ ਆ ਇਹ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਅਤੇ ਉਹਦੇ ਨਾਲ ਨਾਲ ਬਜ਼ੁਰਗਾਂ ਨੂੰ ਵੀ ਦਿਖਾਇਓ। ਆਪਦਾ ਪੁਰਾਣਾ ਪੰਜਾਬ ਦੇਖ ਕੇ ਉਹ ਖੁਸ਼ ਹੋਣਗੇ ਤੇ ਅੱਗੇ ਵੀ ਨਾਲ ਤੁਸੀਂ ਦੇਖੀ ਜਾਓ। ਅਖੀਰ ਤੇ ਆਪਾਂ ਇਸ ਵੀਰ ਨਾਲ ਗੱਲ ਵੀ ਕਰਾਂਗੇ ਕਿ ਇਹ ਦਿਹਾੜੀ 'ਚ ਕਿੰਨੀ ਪੈਲੀ ਵਾਹ ਲੈਂਦਾ, ਤਾਂ ਕੀ ਇਹ ਕਿਰਾਇਆ ਵੀ ਕਰਦਾ, ਜੇ ਕਿਰਾਇਆ ਕਰਦਾ ਹੈ ਤੇ ਉਹ ਕਿੰਨਾ ਆ, ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਬਸ ਤੁਸੀਂ ਮੇਰੇ ਨਾਲ ਜੁੜੇ ਰਹੋ ਅਖੀਰ ਤੱਕ। ਆਜੋ। ਜਿਵੇਂ ਹੁਣ ਦੇ ਤਕਨੀਕੀ ਯੁੱਗ ਦੇ ਵਿੱਚ ਡਰਿੱਲ ਨੂੰ ਉੱਚਾ ਨੀਵਾਂ ਕੀਤਾ ਜਾਂਦਾ ਹੈ, ਉਵੇਂ ਇਹ ਜਿਹੜੀਆਂ ਡਰਿੱਲਾਂ ਹੈ ਇਹਨਾਂ ਨੂੰ ਵੀ ਉੱਚਾ ਨੀਵਾਂ ਕਰਨ ਦੀ ਤਕਨੀਕ ਸੀ। ਕਿੰਨਾ ਕੁ ਫਾਲਾ ਤੁਸੀਂ ਥੱਲੇ, ਕਿੰਨੀ ਡੂੰਘੀ ਕਣਕ ਕੇਰਨੀ ਆ, ਕਿੰਨੀ ਉੱਚੀ ਰੱਖਣੀ ਆ, ਜ਼ਮੀਨ ਜ਼ਿਆਦਾ ਗਿੱਲੀ ਹੈ ਤਾਂ ਉੱਚੀ ਰੱਖਣੀ ਆ, ਜੇ ਜਵੱਤਰ ਘੱਟ ਆ ਤਾਂ ਡੂੰਘਾ ਫਾਲਾ ਜਾਣਾ ਚਾਹੀਦਾ। ਇਹਦੀ ਸੈਟਿੰਗ ਜਿਹੜੀ ਆ ਉਹ ਵੀ ਦਿੱਤੀ ਹੋਈ ਸੀ। ਲਓ ਜੀ, ਕਿਸਾਨ ਨੇ ਡਰਿੱਲ ਲਈ ਜੇ ਖੋਲ ਤੇ ਡਰਿੱਲ ਬੰਦ ਕਰਕੇ ਹੁਣ ਇਹਨੇ ਰੇੜੇ ਤੇ ਲੱਦ ਲੈਣੀ ਆ। ਤੇ ਉਧਰੋਂ ਜਿਹੜਾ ਹੈਗਾ ਮਸਜਿਦ ਦੇ ਵਿੱਚੋਂ ਨਮਾਜ਼ ਪੜ੍ਹਨ ਦੀ ਆਵਾਜ਼ ਵੀ ਤੁਹਾਨੂੰ ਮੱਠੀ ਮੱਠੀ ਸੁਣਾਈ ਦਿੰਦੀ ਹੋਵੇਗੀ। ਕਿੰਨਾ ਸੋਹਣਾ ਦ੍ਰਿਸ਼ ਆ ਪੰਜਾਬ ਦਾ। ਕਿਤੇ ਗੁਰਦੁਆਰਿਆਂ 'ਚੋਂ ਸਾਡੇ ਪਾਠੀ ਸਾਹਿਬਾਨ ਬੋਲਦੇ ਨੇ, ਕਿਤੇ ਮੰਦਰਾਂ ਦੀ ਆਵਾਜ਼ ਆਉਂਦੀ ਆ, ਕਿਤੇ ਮਸਜਿਦਾਂ ਦੇ ਵਿੱਚੋਂ ਮੌਲਵੀ ਸਾਹਿਬ ਜਿਹੜਾ ਉਹ ਬੋਲ ਰਹੇ ਹੁੰਦੇ ਨੇ। ਤਾਂ ਇਹਨੇ ਹੁਣ ਰੇੜੇ ਤੇ ਲੱਦ ਲੈਣਾ ਤੇ ਫਿਰ ਪਾ ਲੈਣਾ ਸੁਹਾਗਾ। ਡਰਿੱਲ ਦੇ ਅਗਲੇ ਬੰਨੇ ਜਿਹੜੀ ਆ ਲੱਕੜ ਇਹਨੇ ਫੜੀ ਹੋਈ ਆ, ਇਹਨੂੰ ਬੇਲ ਕਹਿੰਦੇ ਆ। ਤੇ ਇਵੇਂ ਹਲ ਦਾ ਫਾਲਾ ਹੁੰਦਾ ਪਿੱਛੇ, ਤੇ ਉਹਦੀ ਬੇਲ ਜਿਹੜੀ ਆ ਉਹ ਅੱਗੇ ਪੰਜਾਲੀ ਦੇ ਵਿੱਚ ਫਸਾ ਕੇ ਤੇ ਉਹਨੂੰ ਬੰਨ੍ਹ ਦਿੱਤਾ ਜਾਂਦਾ ਰੱਸਿਆਂ ਦੇ ਨਾਲ। ਲਓ ਜੀ, ਇਹ ਸੁਹਾਗਾ ਹੈ, ਛੋਟਾ ਸੁਹਾਗਾ ਜਿਹੜਾ ਹੈਗਾ ਉਹ ਬਲਦਾਂ ਦੇ ਪਿੱਛੇ ਪਾ ਕੇ ਕਿਸਾਨ ਜਿਹੜੇ ਆ ਉਹ ਸੁਹਾਗਾ ਫੇਰਦੇ ਹੁੰਦੇ ਸੀ। ਇਹ ਪੰਜਾਲੀ ਬਲਦਾਂ ਨੂੰ ਪਾਈ ਹੋਈ ਆ, ਮੈਂ ਅਗਲੇ ਸਿਰੇ ਤੋਂ ਵੀ ਦਿਖਾਵਾਂਗਾ। ਤੇ ਇਹ ਹੁਣ ਰੱਸੇ ਪਾ ਕੇ 2 ਕੰਨੀਆਂ ਤੇ ਸੁਹਾਗੇ ਤੇ ਆਹ ਦੇਖੋ ਇੰਝ ਰੱਸੇ ਪਾ ਕੇ ਇਹਨੂੰ ਬੰਨ੍ਹ ਦਿੱਤਾ ਜਾਂਦਾ ਸੀਗਾ। ਇਹ ਵਲ ਜਾਨੀ ਬਰਾਬਰ ਕਰਨ ਵਾਸਤੇ ਵਲ ਦਿੰਦੇ ਸੀ ਵੀ ਦੋਵੇਂ ਰੱਸੇ ਜਿਹੜੇ ਉਹ ਪ੍ਰੋਪਰ ਬਰਾਬਰ ਹੋ ਜਾਣ, ਤਾਂ ਕਿ ਵੱਧ ਘਾਟ ਜਿਹੜੀ ਹੈ ਨਾ ਉਹ ਨਾ ਹੋਵੇ। ਤਾਂ ਇਹ ਰੱਸੇ ਬਰਾਬਰ ਕਰਕੇ ਤੇ ਇਹ ਹੁਣ
ਫੇਰ ਦੇਗਾ ਸੁਹਾਗਾ ਜਿਹੜੇ ਥਾਂ ਦੇ ਵਿੱਚ ਇਹਨੇ ਕਣਕ ਕੇਰੀ ਸੀ। ਤੇ ਆਜੋ ਤੁਸੀਂ ਅੱਗੇ ਦੇਖੋ, ਅੱਗੇ ਇਸ ਕਿਸਾਨ ਨਾਲ ਗੱਲ ਵੀ ਕਰਾਵਾਂਗੇ ਤੇ ਪੁੱਛਾਂਗੇ ਇਹਨੂੰ ਕਿ ਇੱਕ ਦਿਨ ਵਿੱਚ ਇਹਦੇ ਬਲਦ ਕਿੰਨੀ ਥਾਂ ਵਾਹ ਦਿੰਦੇ ਨੇ ਤੇ ਬਲਦਾਂ ਨੂੰ ਖਵਾਉਂਦਾ ਕੀ ਆ। ਉਹ ਸਾਰੀਆਂ ਗੱਲਾਂ ਅਖੀਰ ਤੇ ਹੋਣਗੀਆਂ। ਨਾਲ ਨਾਲ ਜੁੜੇ ਰਿਹਾ ਕਰੋ ਤੇ ਸ਼ੇਅਰ ਕਰਦੇ ਰਿਹਾ ਕਰੋ ਮਿੱਤਰੋ। ਕਿੰਨੀਆਂ ਸੋਹਣੀਆਂ ਚੀਜ਼ਾਂ ਉਸ ਪੁਰਾਤਨ ਪੰਜਾਬ ਦੀਆਂ, ਉਹਨਾਂ ਬਜ਼ੁਰਗਾਂ ਦੀਆਂ ਗੱਲਾਂ ਤੁਹਾਡੇ ਨਾਲ ਮੈਂ ਕਰਵਾਉਣਾ ਵਾ। ਤੱਤਾ ਬਣੇ ਹਖਾਰ ਹੋ ਗਈ ਕਰਮਾਂ ਵਾਲਿਆ। ਕਿਸਾਨ ਹੁਣ ਜਿਹੜੀ ਕਣਕ ਬੀਜੀ ਸੀ ਉਹਦੇ ਉੱਤੇ ਸੁਹਾਗਾ ਮਾਰ ਰਿਹਾ ਤੇ ਉਹਦੇ ਨਾਲ ਜਿਹੜੀ ਆ ਬਲਦਾਂ ਤੈਨੂੰ ਦੀ ਅੱਲਾ ਦਾ ਬੋਲੀ ਆ ਜਿਹਦੇ ਨਾਲ ਇਹਨਾਂ ਨੂੰ ਅੱਗੇ ਪਿੱਛੇ ਕਰਦੇ ਆ, ਉਹ ਨਾਲ ਨਾਲ ਉਹ ਬੋਲੀ ਵੀ ਬੋਲਦੇ ਆ। ਤੱਤਾ ਬਣੇ ਤਹਾਂ ਬੰਨੇ ਤੈਨੂੰ ਅੱਲਾ ਦਾ ਆਸਰਾ ਤਹਾਂ। ਦੇਖੋ ਕਿਵੇਂ ਕਿਸਾਨ ਦੀ ਬੋਲੀ ਜਿਹੜੀ ਆ ਉਹ ਪਸ਼ੂ ਸਮਝ ਜਾਂਦੇ ਆ। ਹਟ ਰੇ ਹਟ ਪੁੱਤ ਹਟ। ਉਹ ਜਿਵੇਂ ਕਹਿੰਦੇ ਨਾ, ਅੱਜ ਰੋ ਰਿਹਾ ਪੰਜਾਬ ਧਾਹਾਂ ਮਾਰ ਬੇਲੀਆ, ਮੁੱਕ ਗਈ ਤਰਿੰਜਣਾ ਚੋਂ ਚਰਖੇ ਦੀ ਘੂਕ, ਉਵੇਂ ਮੁੱਕੀ ਜਾਂਦਾ ਦਿਲਾਂ ਚੋਂ ਪਿਆਰ ਬੇਲੀਆ। ਸਾਈਡ ਤੇ ਹੋ ਜਾ, ਸਾਈਡ ਤੇ। ਪਸ਼ੂਆਂ ਦੇ ਨਾਲ ਜਿਹੜੀ ਵਾਹੀ ਆ ਹਟ ਹਟ ਉਰੇ ਪੁੱਤ ਕਿੰਨੀ ਔਖੀ ਹੁੰਦੀ ਸੀ। ਕਿਸ ਤਰੀਕੇ ਦੇ ਨਾਲ ਕਿਸਾਨ ਸਵੇਰੇ ਉੱਠ ਕੇ ਜਾ ਕੇ ਬਲਦਾਂ ਨਾਲ ਉਰੇ ਰੱਖ, ਤੈਨੂੰ ਖੈਰ ਹੋ ਗਈ ਸੋਹਣੇ ਲਾਲ ਨੂੰ। ਉਸ ਤੋਂ ਬਾਅਦ ਪਾਣੀ ਦੇ ਕੋਈ ਪ੍ਰਬੰਧ ਨਹੀਂ ਸੀ ਹੁੰਦੇ, ਜਾਂ ਬਰਸਾਤਾਂ ਤੇ ਆਸਰਾ ਹੁੰਦਾ ਸੀ ਤੇ ਜਾਂ ਖੂਹਾਂ ਦਾ ਆਸਰਾ ਕਿਸਾਨੀ ਨੂੰ ਹੁੰਦਾ ਸੀਗਾ। ਅੱਜ ਕੱਲ ਮੋਟਰਾਂ ਵੀ ਆ ਗਈਆਂ, ਟਰੈਕਟਰ ਵੀ ਆ ਗਏ, ਕਿਸਾਨੀ ਸੌਖੀ ਹੋ ਗਈ ਆ। ਇਹ ਪੁਰਾਣੀ ਕਿਸਾਨੀ ਦਾ ਕਰੂਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੁਰਾਣੇ ਕਿਸਾਨ ਜਿਹੜੇ ਆ ਉਹ ਕਿੰਨੀ ਮਿਹਨਤ ਕਰਦੇ ਹੁੰਦੇ ਸੀਗੇ ਤੇ ਕਿੰਨੀ ਮਿਹਨਤ ਕਰਨ ਤੋਂ ਬਾਅਦ ਰੋਟੀ ਉਹਨਾਂ ਦੇ ਬੱਚਿਆਂ ਨੂੰ ਨਸੀਬ ਹੁੰਦੀ ਸੀ। ਆ ਰੱਖ ਲਾ, ਤੈਨੂੰ ਅੱਲਾ ਦਾ ਆਸਰਾ ਤਹਾਂ। ਤੱਤਾ ਬਣੇ। ਸੋ ਇਹ ਆ ਉਹ ਪੁਰਾਣੀ ਖੇਤੀ ਕਰਨ ਦੇ ਤਰੀਕੇ ਜਿਹੜੇ ਤੁਹਾਨੂੰ ਅਸੀਂ ਦਿਖਾਏ ਆ। ਮੈਨੂੰ ਲੱਗਦਾ ਕਿ ਸਾਡਾ ਇਹ ਵੀ ਤੁਹਾਨੂੰ ਬਹੁਤ ਚੰਗਾ ਲੱਗਾ ਹੋਊਗਾ ਤੇ ਤੁਸੀਂ ਇਸ ਨੂੰ ਪੂਰਾ ਇੰਜੋਏ ਕੀਤਾ ਹੋਊਗਾ ਤੇ ਬੱਚਿਆਂ ਨੂੰ ਵੀ ਪਤਾ ਲੱਗਾ ਹੋਊਗਾ ਕਿ ਕਿਸਾਨ ਜਿਹੜੇ ਆ ਉਹ ਕਿਸ ਤਰੀਕੇ ਦੇ ਨਾਲ ਪੁਰਾਣੇ ਸਮਿਆਂ ਦੇ ਵਿੱਚ ਖੇਤੀ ਕਰਦੇ ਸੀ, ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ, ਤੇ ਕਿਵੇਂ ਉਹ ਕਣਕਾਂ ਬੀਜਦੇ ਸੀਗੇ। ਤੈਨੂੰ ਕਰਮਾਂ ਵਾਲਿਆ ਖੈਰ ਹੋ ਗਈ ਉਰੇ। ਕੱਲੀ ਕਣਕ ਹੀ ਨਹੀਂ, ਜਦੋਂ ਕਿਤੇ ਝੋਨੇ ਦੀ ਫਸਲ ਜਦੋਂ ਬੀਜੀ ਜਾਂਦੀ ਸੀ ਉਦੋਂ ਜਿਹੜਾ ਰਫੱਡ ਮਾਰੀਦਾ ਸੀ, ਕੱਦੂ ਕਰੀਦਾ ਸੀ, ਉਹ ਵੀ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਹੀ ਕਿਸਾਨ ਸੁਹਾਗਾ ਉਹਦੇ ਚ ਮਾਰਦੇ ਸੀ, ਹਲ ਮਾਰਦੇ ਸੀਗੇ। ਤੇ ਅੱਜ ਕਣਕ ਦੀ ਬਿਜਾਈ ਆ, ਸੋ ਤੁਸੀਂ ਦੇਖਿਆ ਕਰਮਾਂ ਵਾਲਿਆ ਤਹਾਂ ਉਹਨੇ ਆਪਣਾ ਸੁਹਾਗਾ ਜਿਹੜਾ ਉਹ ਫਾਈਨਲ ਕਰ ਲਿਆ। ਆ ਜਾ ਉਰੇ। ਕਿੰਨੇ ਸਬਰ ਦੇ ਨਾਲ ਦੇਖੋ ਤੁਸੀਂ ਪਸ਼ੂ ਜਿਹੜੇ ਆ ਉਹਨਾਂ ਨੂੰ ਪਤਾ ਹੈ ਕਿ ਸਾਰਾ ਕੰਮ ਮੁਕਾ ਕੇ ਹੀ ਸਾਨੂੰ ਜਿਹੜਾ ਹੈਗਾ ਵੇਲ ਮਿਲਣੀ ਆ, ਛੁੱਟੀ ਮਿਲਣੀ ਆ। ਤਾਂ ਇਹ ਕਿਸਾਨ ਜਿਹੜੇ ਆ ਇੱਕ ਵੱਖਰੀ ਕਿਸਮ ਦੀ ਖੁਰਾਕ ਵੀ ਇਹਨਾਂ ਨੂੰ ਦਿੰਦੇ ਆ। ਜਿਵੇਂ ਜਿਵੇਂ ਮੌਸਮ ਬਦਲਦਾ ਉਵੇਂ ਉਵੇਂ ਇਹਨਾਂ ਬਲਦਾਂ ਨੂੰ ਤੇਲ ਜਾਂ ਹੋਰ ਵੱਖਰੀਆਂ ਕੌੜੀਆਂ ਕਸੈਲੀਆਂ ਚੀਜ਼ਾਂ ਵੀ ਦਿੰਦੇ ਆ ਤਾਂ ਕਿ ਇਹਨਾਂ 'ਚ ਤਾਕਤ ਬਣੀ ਰਵੇ। ਹੁਣ ਕਰਦੇ ਕਿਸਾਨ ਨਾਲ ਗੱਲ ਤੇ ਆਜੋ ਸੁਣੋ ਤੁਸੀਂ ਕਿਸਾਨ ਕੀ ਕਹਿੰਦਾ, ਕਿੰਨੀ ਇਹਨਾਂ ਤੋਂ ਆਮਦਨ ਆ ਤੇ ਕਿੰਨੀ ਪੈਲੀ ਵਾਹੁੰਦਾ। ਆਜੋ ਸੁਣੋ। 45। ਅੱਛਾ, ਤੇ ਇਹਦੇ ਸਾਈਡਾਂ ਤੇ ਕਿੱਲੀਆਂ ਹੀ ਠੋਕੀਆਂ ਉਹਨਾਂ ਨੂੰ ਅਰਲੀਆਂ। ਅਰਲੀ ਕਹਿੰਦੇ ਜੀ? ਹਾਂਜੀ। ਅੱਛਾ ਚਲੋ ਲਾ ਬਸ ਖੋਲ ਲਓ ਤੁਸੀਂ। ਅੱਲਾ ਵਾਰਸ। ਤੇ ਸਾਰੇ ਦਿਨ ਚ ਕਿਸਾਨ ਜੇ ਹਲ ਵਾਵੇ ਤੇ ਕਿੰਨੀ ਪੈਲੀ ਵਾਹ ਲੈਂਦਾ? ਡਰਿਲ ਦਾ ਕਿ ਜਾਂ ਆਪਣਾ ਇਕੱਲਾ ਹਲ ਕਿੱਲਾ ਬਾਲ ਲੈਂਦਾ ਬੰਦਾ। 1 ਕਿੱਲਾ ਵਗ ਜਾਂਦਾ? ਹਾਂਜੀ, ਕਿੱਲਾ ਬਾਹ ਕੇ ਸੁਹਾਗ ਲੈਂਦਾ। ਤੇ ਪਸ਼ੂ ਥੱਕਦੇ ਨਹੀਂ ਜੀ? ਥੱਕਦੇ ਇਹਨਾਂ ਨੂੰ ਗੁਜਾਰ ਵੀ ਪੂਰੀ ਦੇਣੀ ਪੈਂਦੀ ਹੈ ਨਾ। ਅੱਛਾ ਜੀ। ਹਾਂਜੀ। ਤੇ ਖੁਰਾਕ ਦੂਜੇ ਪਸ਼ੂਆਂ ਨੂੰ ਵੱਖਰੀ ਦਿੰਦੇ ਹੋ? ਹਾਂਜੀ, ਇਹਨਾਂ ਨੂੰ ਇਹ ਆਪਣਾ ਘੇ ਦੇਈਦਾ, ਵਿੱਚ ਹਾਲੋਂ ਪਾ ਕੇ ਤੇ ਕਾੜ ਕੇ ਗੁੜ ਪਾ ਕੇ ਦੇਈਦਾ। ਅੱਛਾ। ਹਾਂਜੀ। ਇਹ ਦੂਜੇ ਪਸ਼ੂਆਂ ਨੂੰ ਵੱਖਰਾ ਦਿੰਦੇ ਹੋ ਰਸਮ? ਹਾਂ, ਜੋ ਉਹਨਾਂ ਨੂੰ ਦੂਸਰਾ ਉਹਦੀ ਮੰਮਣੀ ਹੁੰਦੀ ਆ ਜਾਂ ਆਪਣਾ ਖਾਲ ਬੰਡਾ ਜੇ ਉਹ। ਤੇ ਤੁਸੀਂ ਇਹਨਾਂ ਨਾਲ ਕਿੰਨੀ ਥਾਂ ਵਾਹੁੰਦੇ ਹੋ ਹਰ ਸਾਲ? ਹਰ ਸਾਲ ਤਾਂ ਮਾਸ਼ਾਅੱਲਾ ਇਹਨਾਂ ਦਾ ਅਸੀਂ ਤਾਂ ਕਿੱਲਿਆਂ ਦੇ ਕਿੱਲੇ ਘੇਰ ਲਈ ਦੇ ਕਣਕ ਦੇ। ਅੱਛਾ ਜੀ। ਅੱਜ ਵੀ 6-7 ਕਨਾਲ ਥਾਂ ਘੇਰਿਆ, ਉਹਦਾ ਕਿੱਲਾ ਵੀ ਘੇਰ ਲਈਦਾ, 2 ਕਿੱਲੇ ਵੀ ਕੱਢ ਲਈਦੇ ਇੱਕ ਜਗ੍ਹਾ ਹੋਵੇ ਤਾਂ। ਅੱਛਾ, ਕਿਰਾਏ ਤੇ ਕਰਦੇ ਹੋ ਕਿ ਆਪਦੀ ਵਾਹੁੰਦੇ ਹੋ? ਆਪਣੀ ਵੀ ਵਾਹੁੰਦੇ ਆ ਤੇ ਕਿਰਾਏ ਤੇ ਵੀ ਕਰਦੇ ਆ। ਕਿਰਾਇਆ ਕੀ ਰੇਟ ਲੈਂਦੇ ਹੋ ਕਿੱਲਾ ਜੇ ਵਾਹੁੰਦੇ ਹੋ ਤਾਂ ਬੀਜਦੇ ਹੋ ਤਾਂ? ਕਿੱਲੇ ਦੀ 1000 ਰੁਪਇਆ, ਆਪਣਾ ਵਿਗੇ ਦੀ 1000 ਰੁਪਇਆ ਚੱਲਦੀ ਹੈ ਟਰੈਕਟਰ ਵਾਲੀ ਵਾਹੀ ਆ। ਵਾਹੀ? ਹਾਂਜੀ। ਤੇ ਬਿਜਾਈ? ਬਿਜਾਈ ਜਿਹੜੀ ਇਹਦੀ ਹੈਗੀ ਆ ਆਪਣਾ 3000 ਰੁਪਇਆ। 3000 ਕਿੱਲੇ ਦਾ। ਅੱਛਾ ਅੱਛਾ। ਬਮਾਏ ਸੁਹਾਗਾ ਵਿੱਚ ਹੀ। ਅੱਛਾ, ਨਾਲ ਕਿਰਾਇਆ ਵੀ ਕਰ ਲੈਂਦੇ ਹੋ? ਨਾਲ ਕਿਰਾਏ ਦਾ ਆ ਵੀ ਕਿਰਾਏ ਦਾ ਕੀਤਾ। ਅੱਛਾ, ਇਹ ਵੀ ਕਿਰਾਏ ਦਾ ਸੀ? ਇਹ ਵੀ ਕਿਰਾਏ ਦਾ। ਠੀਕ ਹੈ ਜੀ, ਥੈਂਕ ਯੂ। ਆਪਣੀ ਜਾਤੀ ਜ਼ਮੀਨ ਕੋਈ ਨਹੀਂ ਹੈਗੀ। ਅੱਛਾ। ਮਿਹਨਤ ਆਪਣੀ ਕਰਦੇ ਪਏ। ਮਿਹਨਤ ਕਰਦੇ ਹੋ ਤੁਸੀਂ? ਮਿਹਨਤ ਕਰਦੇ।
ਚਲੋ ਵਧੀਆ। ਟਰੈਕਟਰ ਆ ਗਏ ਤੇ ਟਰੈਕਟਰਾਂ ਨਾਲ ਤੁਹਾਨੂੰ ਫਰਕ ਨਹੀਂ ਪਿਆ? ਫਿਰ ਟਰੈਕਟਰ ਆਪਦਾ ਕੰਮ ਕਰਨ ਲੱਗ ਗਏ ਤੇ ਇਹਨਾਂ ਨੂੰ ਕੰਮ ਘੱਟ ਨਹੀਂ ਗਿਆ ਇਹਨਾਂ ਦਾ? ਇਹਨਾਂ ਦਾ ਕੰਮ ਬਹੁਤ ਆ ਜੇ ਕਰਨਾ ਹੋਵੇ ਤਾਂ, ਇਹ ਮੁੱਕਦਾ ਹੀ ਨਹੀਂ। ਲੋਕੀ ਇੱਥੇ ਜਰਾ ਪੈਸੇ ਤਾਂ ਥੋੜੇ ਨਾ ਫਿਰ ਗੇੜੇ ਉਨੇ ਲਵਾਉਂਦੇ ਜਿੰਨੇ ਮਾਂ ਜਿਹੜੇ ਡਰੇਲ ਦੇ ਹੁੰਦੇ ਆ। ਅੱਛਾ ਜੀ। ਇਸ ਕਰਕੇ ਥੋੜਾ ਜਿਹਾ ਕੰਮ ਘਟਾਇਆ ਹੈ। ਜਿਹੜਾ ਪੈਸੇ ਦੇਵੇ ਨਗਦ ਉਹਦਾ ਕਰ ਦਈਦਾ। ਕੁਛ ਨਹੀਂ ਚੱਲਦਾ ਬੰਦਾ। ਕਦੀ ਕਿਸਾਨ ਨੂੰ ਤੁਸੀਂ ਆਪਦੇ ਜਾਨਵਰਾਂ ਦੇ ਨਾਲ ਗੱਲਾਂ ਕਰਦੇ ਸੁਣਿਆ? ਜੇ ਨਹੀਂ ਸੁਣਿਆ ਤਾਂ ਅੱਜ ਸੁਣ ਲਓ। ਦੇਖੋ ਕਿਸਾਨ ਕਿਵੇਂ ਆਪਣੇ ਬਲਦਾਂ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦਾ। ਤੱਤਾ ਤੱਤਾ, ਪੈਰ ਪੈਰ, ਉੱਪਰ ਉੱਪਰ, ਹੇਠਾਂ ਹੇਠਾਂ, ਇਹ ਕਿਵੇਂ ਗੱਲਾਂ ਕਰਦਾ ਤੇ ਕਿਵੇਂ ਸਮਝਦੇ ਨੇ। ਦੇਖੋ ਸਾਰੀ ਸਟੋਰੀ। ਲੈਲਪੁਰ ਦਾ ਨਾਂ ਜੱਗੇ ਜੱਟ ਨਾਲ ਜੁੜਿਆ। ਜੱਗੇ ਮਾਰਿਆ ਲੈਲਪੁਰ ਡਾਕਾ। ਅੱਜ ਤੁਹਾਨੂੰ ਫਿਰ ਲੈਲਪੁਰ ਲੈ ਕੇ ਆਏ ਆ। ਲਹਿੰਦੇ ਪੰਜਾਬ ਦੇ ਲੈਲਪੁਰ ਦਾ ਇਹ ਪਿੰਡ ਆ ਚੀਚਾ। ਚੀਚਾ 254। ਚੀਚਾ ਪਿੰਡ ਫੈਸਲਾਬਾਦੋਂ ਤੁਰੀਏ ਤਾਂ ਉਕਾੜੇ ਤੇ ਸਮੁੰਦਰੀ ਨੂੰ ਜਿਹੜੀ ਸੜਕ ਜਾਂਦੀ ਆ ਉਹਦੇ ਬਿਲਕੁਲ ਉੱਪਰ ਆ। ਤਾਂ ਇਸ ਪਿੰਡ ਦੇ ਵਿੱਚ ਆਪਾਂ ਇਸ ਕਿਸਾਨ ਦੇ ਨਾਲ ਕਰਾਂਗੇ ਗੱਲਾਂ ਬਾਤਾਂ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਕਿਵੇਂ ਹੁੰਦੀ ਸੀ ਪੁਰਾਣੀ ਖੇਤੀ। ਨਾਲੇ ਕਣਕ ਬੀਜਾਂਗੇ ਤੇ ਫਿਰ ਮਾਰਾਂਗੇ ਸੁਹਾਗਾ। ਆਜੋ ਮੇਰੇ ਨਾਲ। ਸੁਣ ਕੁੱਕੜ ਦੀ ਬਾਂਗ ਨੂੰ ਜਾਗ ਪਏ ਕਿਸਾਨ, ਹੱਥੀਂ ਦੰਦਲ ਦਾਤੀਆਂ ਖੇਤਾਂ ਦੇ ਵੱਲ ਜਾਣ। ਚਿੜੀ ਚੂਕਦੀ ਟਹਿਣੀਏ ਨੈਣਾ ਵਿੱਚ ਖੁਮਾਰ, ਸਾਂ ਸਾਂ ਕਰਦੀ ਸਿਰਾਂ ਤੋਂ ਉੱਡ ਜਾਂਦੀ ਕੋਈ ਡਾਰ। ਅੱਜ ਦੇ ਤਕਨੀਕੀ ਯੁੱਗ ਦੇ ਵਿੱਚ ਕਿਸਾਨ ਟਰੈਕਟਰ ਲੈ ਕੇ ਸੈਂਕੜੇ ਏਕੜ ਪੈਲੀ ਵਾਹ ਕੇ ਸ਼ਾਮ ਨੂੰ ਘਰੇ ਆ ਜਾਂਦਾ ਹੈ। ਪਰ ਉਦੋਂ ਇੱਕ ਹੀ ਹਲ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਸਾਂ ਅੱਧਾ ਕਿੱਲਾ ਜ਼ਮੀਨ ਵਾਹੀ ਜਾਂਦੀ ਸੀ। ਆਜੋ ਦੇਖੋ ਤੁਸੀਂ ਕਿੰਨੇ ਪਿਆਰ ਦੇ ਨਾਲ ਕਿਸਾਨ ਬਲਦਾਂ ਨਾਲ ਗੱਲਾਂ ਕਰਦਾ। ਕਣਕ ਬੀਜਣ ਲਈ ਜ਼ਮੀਨ ਪਹਿਲਾਂ ਤਿਆਰ ਕੀਤੀ ਹੋਈ ਆ। ਤਾਂ ਡਰਿੱਲ ਦੇ ਨਾਲ 4 ਪੋਰੀਆਂ ਨੇ, 4 ਔਰਾਂ ਨੇ ਡਰਿੱਲ ਦੀਆਂ, ਉਹਦੇ ਨਾਲ ਕਣਕ ਬੀਜਦਾ ਪਿਆ ਵਾ। ਦੇਖੋ ਸਾਡੇ ਇਹ ਚੀਜ਼ਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ ਕਿਤੇ ਵੀ ਸਾਨੂੰ ਇਹ ਦੇਖਣ ਲਈ ਨਹੀਂ ਮਿਲਦਾ ਕਿ ਬਲਦਾਂ ਨਾਲ ਖੇਤੀ ਅੱਜ ਵੀ ਹੁੰਦੀ ਹੋਵੇ। ਤਾਂ ਡਰਿੱਲ ਤੋਂ ਬਾਅਦ ਕਣਕ ਕੇਰਨ ਤੋਂ ਬਾਅਦ ਸੁਹਾਗਾ ਫੇਰਿਆ ਜਾਊਗਾ। ਬਲਦਾਂ ਦੀ ਵਾਹੀ ਜਿਹੜੀ ਆ ਉਹ ਕਿੰਨੀ ਔਖੀ ਹੁੰਦੀ ਆ। ਜਿੱਥੇ ਪਸ਼ੂ ਔਖੇ ਹੁੰਦੇ ਉੱਥੇ ਨਾਲ ਕਿਸਾਨ ਨੂੰ ਵੀ ਜਿਹੜਾ ਹੈਗਾ ਪੂਰੀ ਮੁਸ਼ੱਕਤ ਕਰਨੀ ਪੈਂਦੀ ਆ। ਇਹ ਡਰਿੱਲ ਦੇ ਨਾਲ ਕਣਕ ਦੀ ਬਿਜਾਈ ਹੋ ਰਹੀ ਆ ਤੇ ਇਹ ਪਹਿਲਾਂ ਇਸੇ ਤਰੀਕੇ ਦੇ ਨਾਲ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ। ਤੇ ਜਿਹੜੇ ਕਿਸਾਨ ਆ ਉਹ ਸਵੇਰੇ ਤੜਕੇ ਉੱਠ ਕੇ ਕੁੱਕੜ ਦੀ ਬਾਂਗ ਦੇ ਨਾਲ ਕਿਸਾਨ ਉੱਠਦਾ ਸੀਗਾ ਤੇ ਆਪਣੇ ਖੇਤਾਂ 'ਚ ਜਾ ਕੇ ਵਾਹੀ ਕਰਦਾ ਸੀਗਾ। ਸੋ ਇਹ ਵੇਖੋ ਤੁਸੀਂ ਅੱਜ ਵੀ ਬੜੇ ਸਮਿਆਂ ਬਾਅਦ ਅੱਜ ਡਰਿੱਲ ਵੇਖਣ ਨੂੰ ਮਿਲੀ ਆ ਕਿ ਡਰਿੱਲ ਦੇ ਨਾਲ ਉਹ ਵੀ ਪਸ਼ੂਆਂ ਦੇ ਨਾਲ ਜਿਹੜੀ ਹੈਗੀ ਆ ਖੇਤੀ ਉਹ ਕਿਸਾਨ ਕਰ ਰਹੇ ਆ। ਕਿਸਾਨ ਆਪਣੇ ਪਸ਼ੂਆਂ ਦੇ ਨਾਲ ਜਿਹੜੀਆਂ ਗੱਲਾਂ ਕਰ ਰਿਹਾ, ਜਿਹੜਾ ਉਹਨਾਂ ਨੂੰ ਇਸ਼ਾਰੇ ਕਰ ਰਿਹਾ, ਇਹ ਰਮਜ਼ਾਂ ਜਿਹੜੀਆਂ ਕਿਸਾਨ ਦੀਆਂ ਸਿਰਫ ਉਹਦੇ ਪਸ਼ੂ ਸਮਝ ਸਕਦੇ ਆ। ਜਿਵੇਂ ਤੱਤਾ ਤੱਤਾ, ਪੈਰ ਪੈਰ, ਹੇਠਾਂ ਹੇਠਾਂ ਕਹੀ ਜਾਂਦਾ, ਕਦੀ ਕਹਿੰਦਾ ਉੱਪਰ ਚੱਲ, ਵੱਟ ਵਾਲੇ ਪਾਸੇ ਨਹੀਂ ਜਾਣਾ, ਵੱਟ ਤੋਂ ਥੱਲੇ ਕਿਵੇਂ ਰਹਿਣਾ, ਸਿੱਧਾ ਤੁਰਨਾ। ਠੀਕ ਹੈ ਜੀ। ਉੱਪਰਲੇ ਦੇ ਇਸ਼ਾਰੇ ਵੱਖਰੇ ਆ, ਹੇਠਲੇ ਬਲਦ ਯਾਨੀ ਖੱਬੇ ਪਾਸੇ ਵਾਲੇ ਦੇ ਵੱਖਰੇ ਆ, ਸੱਜੇ ਪਾਸੇ ਵਾਲੇ ਦੇ ਇਸ਼ਾਰੇ ਵੱਖਰੇ ਆ। ਜਦੋਂ ਉਹਨੂੰ ਇਸ਼ਾਰਾ ਕਰਦਾ ਤਾਂ ਉਹ ਬਲਦ ਆਪਦੇ ਵਾਲੇ ਪਾਸੇ ਖਿੱਚਦਾ। ਜਦੋਂ ਹੇਠਲੇ ਨੂੰ ਇਸ਼ਾਰਾ ਕਰਦਾ ਤਾਂ ਹੇਠਲਾ ਬਲਦ ਆਪਦੇ ਵਾਲੇ ਪਾਸੇ ਖਿੱਚਦਾ ਤੇ ਪਰਲਾ ਘੁੰਮ ਕੇ ਗੇੜਾ ਲੈ ਆਉਂਦਾ। ਪਰਲੇ ਬਲਦ ਨੂੰ ਉੱਪਰ ਵਾਲਾ, ਉੱਤੇ ਵਾਲਾ ਬਲਦ ਕਹਿੰਦੇ। ਜਿਹੜਾ ਤਗੜਾ ਬਲਦ ਹੁੰਦਾ ਜਾਂ ਸਿਆਣਾ ਬਲਦ ਹੁੰਦਾ ਉਹਨੂੰ ਉੱਤੇ ਵਾਲੇ ਪਾਸੇ ਲਾਉਂਦੇ ਆ, ਕਿਉਂਕਿ ਗੇੜਾ ਖੱਬੇ ਪਾਸੇ ਨੂੰ ਮੁੜਨਾ ਹੁੰਦਾ। ਇਸ ਕਰਕੇ ਸੱਜੇ ਪਾਸੇ ਜਿਹੜਾ ਬਲਦ ਲੱਗਦਾ ਉਹ ਤਗੜਾ ਬਲਦ ਜਿਹੜਾ ਹੁੰਦਾ ਜ਼ੋਰ 'ਚ ਉਹਨੂੰ ਲਾਉਂਦੇ ਆ। ਉਹਦਾ ਜ਼ੋਰ ਜ਼ਿਆਦਾ ਲੱਗਦਾ। ਜਦੋਂ ਉੱਤੋਂ ਦੀ ਘੁੰਮ ਕੇ ਆਉਂਦਾ ਉਹਨੂੰ ਘੇਰਾ ਵੀ ਜ਼ਿਆਦਾ ਪੈਂਦਾ, ਕਿਉਂਕਿ ਹੇਠਲੇ ਨੇ ਨਾਲ ਹੀ ਮੁੜ ਪੈਣਾ, ਉੱਪਰਲੇ ਨੇ ਉੱਪਰ ਦੀ ਘੁੰਮ ਕੇ ਉਹਨੂੰ ਘੇਰਾ ਵੀ ਜ਼ਿਆਦਾ ਪੈਣਾ। ਸੋ ਇਹ ਕਈ ਤਰ੍ਹਾਂ ਦੀਆਂ ਜਿਹੜੀਆਂ ਹੈਗੇ ਸੀ ਕੰਮਕਾਰ, ਜਾਂ ਕਈ ਤਰ੍ਹਾਂ ਦੇ ਇਹਨਾਂ ਨੂੰ ਪਸ਼ੂਆਂ ਨੂੰ ਬੁਲਾਉਣ ਦੇ, ਪਸ਼ੂਆਂ ਨੂੰ ਸਮਝਾਉਣ ਦੇ ਕਈ ਸ਼ਬਦ ਸੀ ਉਹਨਾਂ ਸਮੇਂ ਜੋ ਸਾਰੇ ਹੁਣ ਗਵਾਚ ਚੁੱਕੇ ਆ। ਇਹ ਵੀਡੀਓ ਜਿਹੜੀ ਆ ਇਹ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ ਅਤੇ ਉਹਦੇ ਨਾਲ ਨਾਲ ਬਜ਼ੁਰਗਾਂ ਨੂੰ ਵੀ ਦਿਖਾਇਓ। ਆਪਦਾ ਪੁਰਾਣਾ ਪੰਜਾਬ ਦੇਖ ਕੇ ਉਹ ਖੁਸ਼ ਹੋਣਗੇ ਤੇ ਅੱਗੇ ਵੀ ਨਾਲ ਤੁਸੀਂ ਦੇਖੀ ਜਾਓ। ਅਖੀਰ ਤੇ ਆਪਾਂ ਇਸ ਵੀਰ ਨਾਲ ਗੱਲ ਵੀ ਕਰਾਂਗੇ ਕਿ ਇਹ ਦਿਹਾੜੀ 'ਚ ਕਿੰਨੀ ਪੈਲੀ ਵਾਹ ਲੈਂਦਾ, ਤਾਂ ਕੀ ਇਹ ਕਿਰਾਇਆ ਵੀ ਕਰਦਾ, ਜੇ ਕਿਰਾਇਆ ਕਰਦਾ ਤੇ ਉਹ ਕਿੰਨਾ ਆ, ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਬਸ ਤੁਸੀਂ ਮੇਰੇ ਨਾਲ ਜੁੜੇ ਰਹੋ ਅਖੀਰ ਤੱਕ। ਆ ਜਾਓ। ਆ ਜਿਵੇਂ ਹੁਣ ਦੇ ਤਕਨੀਕੀ ਯੁੱਗ ਦੇ ਵਿੱਚ ਡਰਿੱਲ ਨੂੰ ਉੱਚਾ ਨੀਵਾਂ ਕੀਤਾ ਜਾਂਦਾ ਹੈ, ਉਵੇਂ ਇਹ ਜਿਹੜੀਆਂ ਡਰਿੱਲਾਂ ਹੈ ਇਹਨਾਂ ਨੂੰ ਵੀ ਉੱਚਾ ਨੀਵਾਂ ਕਰਨ ਦੀ ਤਕਨੀਕ ਸੀ। ਕਿੰਨਾ ਕੁ ਫਾਲਾ ਤੁਸੀਂ ਥੱਲੇ, ਕਿੰਨੀ ਡੂੰਘੀ ਕਣਕ ਕੇਰਨੀ ਆ, ਕਿੰਨੀ ਉੱਚੀ ਰੱਖਣੀ ਆ,
ਜ਼ਮੀਨ ਜ਼ਿਆਦੀ ਗਿੱਲੀ ਹੈ ਤੇ ਉੱਚੀ ਰੱਖਣੀ ਹੈ, ਜੇ ਜਵੱਤਰ ਘੱਟ ਆ ਤੇ ਡੂੰਘਾ ਫਾਲਾ ਜਾਣਾ ਚਾਹੀਦਾ। ਇਹਦੀ ਸੈਟਿੰਗ ਜਿਹੜੀ ਆ ਉਹ ਵੀ ਦਿੱਤੀ ਹੋਈ ਸੀ। ਲਓ ਜੀ, ਕਿਸਾਨ ਨੇ ਡਰਿੱਲ ਲਈ ਜੇ ਖੋਲ ਤੇ ਡਰਿੱਲ ਬੰਦ ਕਰਕੇ ਹੁਣ ਇਹਨੇ ਰੇੜੇ ਤੇ ਲੱਦ ਲੈਣੀ ਆ। ਤੇ ਉਧਰੋਂ ਜਿਹੜਾ ਹੈਗਾ ਮਸਜਿਦ ਦੇ ਵਿੱਚੋਂ ਨਮਾਜ਼ ਪੜ੍ਹਨ ਦੀ ਆਵਾਜ਼ ਵੀ ਤੁਹਾਨੂੰ ਮੱਠੀ ਮੱਠੀ ਸੁਣਾਈ ਦਿੰਦੀ ਹੋਵੇਗੀ। ਕਿੰਨਾ ਸੋਹਣਾ ਦ੍ਰਿਸ਼ ਆ ਪੰਜਾਬ ਦਾ। ਕਿਤੇ ਗੁਰਦੁਆਰਿਆਂ ਚੋਂ ਸਾਡੇ ਪਾਠੀ ਸਾਹਿਬਾਨ ਬੋਲਦੇ ਨੇ, ਕਿਤੇ ਮੰਦਰਾਂ ਦੀ ਆਵਾਜ਼ ਆਉਂਦੀ ਆ, ਕਿਤੇ ਮਸਜਿਦਾਂ ਦੇ ਵਿੱਚੋਂ ਮੌਲਵੀ ਸਾਹਿਬ ਜਿਹੜਾ ਉਹ ਬੋਲ ਰਹੇ ਹੁੰਦੇ ਨੇ। ਤਾਂ ਇਹਨੇ ਹੁਣ ਰੇੜੇ ਤੇ ਲੱਦ ਲੈਣਾ ਤੇ ਫਿਰ ਪਾ ਲੈਣਾ ਸੁਹਾਗਾ। ਡਰਿੱਲ ਦੇ ਅਗਲੇ ਬੰਨੇ ਜਿਹੜੀ ਆ ਲੱਕੜ ਇਹਨੇ ਫੜੀ ਹੋਈ ਆ, ਇਹਨੂੰ ਬੇਲ ਕਹਿੰਦੇ ਆ। ਤੇ ਇਵੇਂ ਹਲ ਦਾ ਫਾਲਾ ਹੁੰਦਾ ਪਿੱਛੇ, ਤੇ ਉਹਦੀ ਬੇਲ ਜਿਹੜੀ ਆ ਉਹ ਅੱਗੇ ਪੰਜਾਲੀ ਦੇ ਵਿੱਚ ਫਸਾ ਕੇ ਤੇ ਉਹਨੂੰ ਬੰਨ੍ਹ ਦਿੱਤਾ ਜਾਂਦਾ ਰੱਸਿਆਂ ਦੇ ਨਾਲ। ਲਓ ਜੀ, ਇਹ ਸੁਹਾਗਾ ਹੈ, ਛੋਟਾ ਸੁਹਾਗਾ ਜਿਹੜਾ ਹੈਗਾ ਉਹ ਬਲਦਾਂ ਦੇ ਪਿੱਛੇ ਪਾ ਕੇ ਕਿਸਾਨ ਜਿਹੜੇ ਆ ਉਹ ਸੁਹਾਗਾ ਫਿਰਦੇ ਹੁੰਦੇ ਸੀ। ਇਹ ਪੰਜਾਲੀ ਬਲਦਾਂ ਨੂੰ ਪਾਈ ਹੋਈ ਆ, ਮੈਂ ਅਗਲੇ ਸਿਰੇ ਤੋਂ ਵੀ ਦਿਖਾਵਾਂਗਾ। ਤੇ ਇਹ ਹੁਣ ਰੱਸੇ ਪਾ ਕੇ ਦੋ ਕੰਨੀਆਂ ਤੇ ਸੁਹਾਗੇ ਦੇ, ਆਹ ਦੇਖੋ ਇੰਜ ਰੱਸੇ ਪਾ ਕੇ ਇਹਨੂੰ ਬੰਨ੍ਹ ਦਿੱਤਾ ਜਾਂਦਾ ਸੀਗਾ। ਇਹ ਵਲ ਜਾਨੀ ਬਰਾਬਰ ਕਰਨ ਵਾਸਤੇ ਵਲ ਦਿੰਦੇ ਸੀ ਵੀ ਦੋਵੇਂ ਰੱਸੇ ਜਿਹੜੇ ਉਹ ਪ੍ਰੋਪਰ ਬਰਾਬਰ ਹੋ ਜਾਣ, ਤਾਂ ਕਿ ਵੱਧ ਘਾਟ ਜਿਹੜੀ ਹੈ ਨਾ ਉਹ ਨਾ ਹੋਵੇ। ਤਾਂ ਇਹ ਰੱਸੇ ਬਰਾਬਰ ਕਰਕੇ ਤੇ ਇਹ ਹੁਣ ਫੇਰ ਦੇਗਾ ਸੁਹਾਗਾ ਜਿਹੜੇ ਥਾਂ ਦੇ ਵਿੱਚ ਇਹਨੇ ਕਣਕ ਕੇਰੀ ਸੀ। ਤੇ ਆਜੋ ਤੁਸੀਂ ਅੱਗੇ ਦੇਖੋ, ਅੱਗੇ ਇਸ ਕਿਸਾਨ ਨਾਲ ਗੱਲ ਵੀ ਕਰਾਵਾਂਗੇ ਤੇ ਪੁੱਛਾਂਗੇ ਇਹਨੂੰ ਕਿ ਇੱਕ ਦਿਨ ਵਿੱਚ ਇਹਦੇ ਬਲਦ ਕਿੰਨੀ ਥਾਂ ਵਾਹ ਦਿੰਦੇ ਨੇ ਤੇ ਬਲਦਾਂ ਨੂੰ ਖਵਾਉਂਦਾ ਕੀ ਆ। ਉਹ ਸਾਰੀਆਂ ਗੱਲਾਂ ਅਖੀਰ ਤੇ ਹੋਣਗੀਆਂ। ਨਾਲ ਨਾਲ ਜੁੜੇ ਰਿਹਾ ਕਰੋ ਤੇ ਸ਼ੇਅਰ ਕਰਦੇ ਰਿਹਾ ਕਰੋ ਮਿੱਤਰੋ। ਕਿੰਨੀਆਂ ਸੋਹਣੀਆਂ ਚੀਜ਼ਾਂ ਉਸ ਪੁਰਾਤਨ ਪੰਜਾਬ ਦੀਆਂ, ਉਹਨਾਂ ਬਜ਼ੁਰਗਾਂ ਦੀਆਂ ਗੱਲਾਂ ਤੁਹਾਡੇ ਨਾਲ ਮੈਂ ਕਰਵਾਉਣਾ ਵਾ। ਹਖਾਰ ਹੋ ਗਈ ਕਰਮਾਂ ਵਾਲਿਆ। ਕਿਸਾਨ ਹੁਣ ਜਿਹੜੀ ਕਣਕ ਬੀਜੀ ਸੀ ਉਹਦੇ ਉੱਤੇ ਸੁਹਾਗਾ ਮਾਰ ਰਿਹਾ ਤੇ ਉਹਦੇ ਨਾਲ ਜਿਹੜੀ ਆ ਬਲਦਾਂ ਦੀ ਤੈਨੂੰ ਅੱਲਾ ਦਾ ਬੋਲੀ ਆ ਜਿਹਦੇ ਨਾਲ ਇਹਨਾਂ ਨੂੰ ਅੱਗੇ ਪਿੱਛੇ ਕਰਦੇ ਆ, ਉਹ ਨਾਲ ਨਾਲ ਉਹ ਬੋਲੀ ਵੀ ਬੋਲਦੇ ਆ। ਤਹਾਂ ਬੰਨੇ ਤੈਨੂੰ ਅੱਲਾ ਦਾ ਆਸਰਾ। ਤਹਾਂ ਦੇਖੋ ਕਿਵੇਂ ਕਿਸਾਨ ਦੀ ਬੋਲੀ ਜਿਹੜੀ ਆ ਉਹ ਪਸ਼ੂ ਸਮਝ ਜਾਂਦੇ ਆ। ਹਟ ਰੇ ਹਟ ਪੁੱਤ ਹਟ। ਜਿਵੇਂ ਕਹਿੰਦੇ ਨਾ, ਅੱਜ ਰੋ ਰਿਹਾ ਪੰਜਾਬ ਤਾਹਾਂ ਮਾਰ ਬੇਲੀਆ, ਮੁੱਕ ਗਈ ਤਰਿੰਜਣਾ ਚੋਂ ਚਰਖੇ ਦੀ ਘੂਕ, ਉਵੇਂ ਮੁੱਕੀ ਜਾਂਦਾ ਦਿਲਾਂ ਚੋਂ ਪਿਆਰ ਵੇਲੀਆ। ਸਾਈਡ ਤੇ ਹੋ ਜਾ, ਸਾਈਡ ਤੇ। ਪਸ਼ੂਆਂ ਦੇ ਨਾਲ ਜਿਹੜੀ ਵਾਹੀ ਆ ਕਿੰਨੀ ਔਖੀ ਹੁੰਦੀ ਸੀ। ਕਿਸ ਤਰੀਕੇ ਦੇ ਨਾਲ ਕਿਸਾਨ ਸਵੇਰੇ ਉੱਠ ਕੇ ਜਾ ਕੇ ਬਲਦਾਂ ਨਾਲ ਆਪਣੇ ਰੱਖ ਤੈਨੂੰ ਖੈਰ ਹੋ ਗਈ ਸੋਹਣੇ ਲਾਲ ਨੂੰ ਸੀ। ਉਸ ਤੋਂ ਬਾਅਦ ਪਾਣੀ ਦੇ ਕੋਈ ਪ੍ਰਬੰਧ ਨਹੀਂ ਸੀ ਹੁੰਦੇ, ਜਾਂ ਬਰਸਾਤਾਂ ਤੇ ਆਸਰਾ ਹੁੰਦਾ ਸੀ ਤੇ ਜਾਂ ਖੂਹਾਂ ਦਾ ਆਸਰਾ ਕਿਸਾਨੀ ਨੂੰ ਹੁੰਦਾ ਸੀਗਾ। ਅੱਜ ਕੱਲ ਮੋਟਰਾਂ ਵੀ ਆ ਗਈਆਂ, ਟਰੈਕਟਰ ਵੀ ਆ ਗਏ, ਕਿਸਾਨੀ ਸੌਖੀ ਹੋ ਗਈ ਆ। ਇਹ ਪੁਰਾਣੀ ਕਿਸਾਨੀ ਦਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੁਰਾਣੇ ਕਿਸਾਨ ਜਿਹੜੇ ਆ ਉਹ ਕਿੰਨੀ ਮਿਹਨਤ ਕਰਦੇ ਹੁੰਦੇ ਸੀਗੇ ਤੇ ਕਿੰਨੀ ਮਿਹਨਤ ਕਰਨ ਤੋਂ ਬਾਅਦ ਰੋਟੀ ਉਹਨਾਂ ਦੇ ਬੱਚਿਆਂ ਨੂੰ ਨਸੀਬ ਹੁੰਦੀ ਸੀ। ਤਾਂ ਰੱਖ ਲਾ ਤੈਨੂੰ ਅੱਲਾ ਦਾ ਆਸਰਾ। ਤਹਾਂ ਤੱਤਾ ਬੰਨੇ। ਸੋ ਇਹ ਆ ਉਹ ਪੁਰਾਣੀ ਖੇਤੀ ਕਰਨ ਦੇ ਤਰੀਕੇ ਜਿਹੜੇ ਤੁਹਾਨੂੰ ਅਸੀਂ ਦਿਖਾਏ ਆ। ਮੈਨੂੰ ਲੱਗਦਾ ਕਿ ਸਾਡਾ ਤੁਹਾਨੂੰ ਬਹੁਤ ਚੰਗਾ ਲੱਗਾ ਹੋਊਗਾ ਤੇ ਤੁਸੀਂ ਇਸ ਨੂੰ ਪੂਰਾ ਇੰਜੋਏ ਕੀਤਾ ਹੋਊਗਾ ਤੇ ਬੱਚਿਆਂ ਨੂੰ ਵੀ ਪਤਾ ਲੱਗਾ ਹੋਊਗਾ ਕਿ ਕਿਸਾਨ ਜਿਹੜੇ ਆ ਉਹ ਕਿਸ ਤਰੀਕੇ ਦੇ ਨਾਲ ਪੁਰਾਣੇ ਸਮਿਆਂ ਦੇ ਵਿੱਚ ਖੇਤੀ ਕਰਦੇ ਸੀ, ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ, ਤੇ ਕਿਵੇਂ ਉਹ ਕਣਕਾਂ ਬੀਜਦੇ ਸੀਗੇ। ਤੈਨੂੰ ਕਰਮਾਂ ਵਾਲਿਆ ਖੈਰ ਹੋ ਗਈ ਉਰੇ। ਕੱਲੀ ਕਣਕ ਹੀ ਨਹੀਂ, ਜਦੋਂ ਕਿਤੇ ਝੋਨੇ ਦੀ ਫਸਲ ਜਦੋਂ ਬੀਜੀ ਜਾਂਦੀ ਸੀ ਉਦੋਂ ਜਿਹੜਾ ਰਫੱਡ ਮਾਰੀਦਾ ਸੀ, ਕੱਦੂ ਕਰੀਦਾ ਸੀ, ਉਹ ਵੀ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਹੀ ਕਿਸਾਨ ਸੁਹਾਗਾ ਉਹਦੇ ਚ ਮਾਰਦੇ ਸੀ, ਹਲ ਮਾਰਦੇ ਸੀਗੇ। ਤੇ ਅੱਜ ਕਣਕ ਦੀ ਬਿਜਾਈ ਆ, ਸੋ ਤੁਸੀਂ ਦੇਖਿਆ ਕਰਮਾਂ ਵਾਲਿਆ। ਤਹਾਂ ਉਹਨੇ ਆਪਣਾ ਸੁਹਾਗਾ ਜਿਹੜਾ ਉਹ ਫਾਈਨਲ ਕਰ ਲਿਆ। ਆ ਜਾ ਉਰੇ। ਕਿੰਨੇ ਸਬਰ ਦੇ ਨਾਲ ਦੇਖੋ ਤੁਸੀਂ ਪਸ਼ੂ ਜਿਹੜੇ ਆ ਉਹਨਾਂ ਨੂੰ ਪਤਾ ਹੈ ਕਿ ਸਾਰਾ ਕੰਮ ਮੁਕਾ ਕੇ ਹੀ ਸਾਨੂੰ ਜਿਹੜਾ ਹੈਗਾ ਵੇਲ ਮਿਲਣੀ ਆ, ਛੁੱਟੀ ਮਿਲਣੀ ਆ। ਤਾਂ ਇਹ ਕਿਸਾਨ ਜਿਹੜੇ ਆ ਇੱਕ ਵੱਖਰੀ ਕਿਸਮ ਦੀ ਖੁਰਾਕ ਵੀ ਇਹਨਾਂ ਨੂੰ ਦਿੰਦੇ ਆ। ਜਿਵੇਂ ਜਿਵੇਂ ਮੌਸਮ ਬਦਲਦਾ ਉਵੇਂ ਉਵੇਂ ਇਹਨਾਂ ਬਲਦਾਂ ਨੂੰ ਤੇਲ ਜਾਂ ਹੋਰ ਵੱਖਰੀਆਂ ਵੱਖਰੀਆਂ ਕੌੜੀਆਂ ਕਸੈਲੀਆਂ ਚੀਜ਼ਾਂ ਵੀ ਦਿੰਦੇ ਆ ਤਾਂ ਕਿ ਇਹਨਾਂ 'ਚ ਤਾਕਤ ਬਣੀ ਰਵੇ। ਹੁਣ ਕਰਦੇ ਕਿਸਾਨ ਨਾਲ ਗੱਲ ਤੇ ਆਜੋ ਸੁਣੋ ਤੁਸੀਂ ਕਿਸਾਨ ਕੀ ਕਹਿੰਦਾ, ਕਿੰਨੀ ਇਹਨਾਂ ਤੋਂ ਆਮਦਨ ਆ ਤਾਂ ਕਿੰਨੀ ਪੈਲੀ ਵਾਹੁੰਦਾ। ਆਜੋ ਸੁਣੋ। 45। ਅੱਛਾ, ਤੇ ਇਹਦੇ ਸਾਈਡਾਂ ਤੇ ਕਿੱਲੀਆਂ ਹੀ ਠੋਕੀਆਂ ਉਹਨਾਂ ਨੂੰ ਅਰਲੀਆਂ ਅਰਲੀ ਕਹਿੰਦੇ ਜੀ। ਹਾਂਜੀ। ਅੱਛਾ ਅੱਛਾ, ਚਲੋ ਲਾ ਬਸ ਖੋਲ ਲਓ ਤੁਸੀਂ। ਅੱਲਾ ਵਾਰਸ। ਤੇ ਸਾਰੇ ਦਿਨ ਚ ਕਿਸਾਨ ਜੇ ਹਲ ਵਾਵੇ ਤੇ ਕਿੰਨੀ ਪੈਲੀ ਵਾਹ ਲੈਂਦਾ? ਡਰਿਲ ਦਾ ਕਿ ਜਾਂ ਇਕੱਲਾ ਹਲ ਕਿਲਾ ਬਾਲ ਲੈਂਦਾ ਬੰਦਾ।
1 ਕਿੱਲਾ ਵਗ ਜਾਂਦਾ? ਹਾਂਜੀ, ਕਿੱਲਾ ਵਾਹ ਕੇ ਸੁਹਾਗ ਲੈਂਦਾ। ਤੇ ਪਸ਼ੂ ਥੱਕਦੇ ਨਹੀਂ ਜੀ? ਥੱਕਦੇ ਇਹਨਾਂ ਨੂੰ ਗੁਜ਼ਾਰ ਵੀ ਫਿਰ ਪੂਰੀ ਦੇਣੀ ਪੈਂਦੀ ਹੈ ਨਾ। ਅੱਛਾ ਜੀ। ਹਾਂਜੀ ਤੇ ਖੁਰਾਕ ਦੂਜੇ ਪਸ਼ੂਆਂ ਨੂੰ ਵੱਖਰੀ ਦਿੰਦੇ ਹੋ? ਹਾਂਜੀ, ਇਹਨਾਂ ਨੂੰ ਇਹ ਆਪਣਾ ਘੇ ਦੇਈਦਾ, ਵਿੱਚ ਹਾਲੋਂ ਪਾ ਕੇ ਤੇ ਕਾੜ ਕੇ ਗੁੜ ਪਾ ਕੇ ਦੇਈਦਾ। ਅੱਛਾ, ਹਾਂਜੀ ਇਹ ਦੂਜੇ ਪਸ਼ੂਆਂ ਨੂੰ ਵੱਖਰਾ ਦਿੰਦੇ ਹੋ ਰਸਮ? ਹਾਂ, ਜੋ ਉਹਨਾਂ ਨੂੰ ਦੂਸਰਾ ਉਹਦੀ ਮੰਮਣੀ ਹੁੰਦੀ ਆ ਜਾਂ ਆਪਣਾ ਖਾਲ ਬੰਡਾ ਜੇ ਉਹ। ਤੇ ਤੁਸੀਂ ਇਹਨਾਂ ਨਾਲ ਕਿੰਨੀ ਹੁਣ ਥਾਂ ਵਾਹੁੰਦੇ ਹੋ ਹਰ ਸਾਲ? ਹਰ ਸਾਲ ਤਾਂ ਮਾਸ਼ਾਅੱਲਾ ਇਹਨਾਂ ਦਾ ਅਸੀਂ ਤਾਂ ਕਿੱਲਿਆਂ ਦੇ ਕਿੱਲੇ ਘੇਰ ਲਈ ਦੇ ਕਣਕ ਦੇ। ਅੱਛਾ ਜੀ। ਅੱਜ ਵੀ 6-7 ਕਨਾਲ ਥਾਂ ਘੇਰਿਆ, ਉਹਦਾ ਕਿੱਲਾ ਵੀ ਘੇਰ ਲਈਦਾ, 2 ਕਿੱਲੇ ਵੀ ਕੱਢ ਲਈਦੇ ਇੱਕ ਜਗ੍ਹਾ ਹੋਵੇ ਤਾਂ। ਅੱਛਾ, ਕਿਰਾਏ ਤੇ ਕਰਦੇ ਹੋ ਕਿ ਆਪਦੀ ਵਾਹੁੰਦੇ ਹੋ? ਆਪਣੀ ਵੀ ਵਾਹੁੰਦੇ ਆ ਤੇ ਕਿਰਾਏ ਤੇ ਵੀ ਕਰਦੇ ਆ। ਕਿਰਾਇਆ ਕੀ ਰੇਟ ਲੈਂਦੇ ਹੋ ਕਿੱਲਾ ਜੇ ਵਾਹੁੰਦੇ ਹੋ ਤਾਂ ਬੀਜਦੇ ਹੋ ਤਾਂ? ਕਿੱਲੇ ਦੀ 1000 ਰੁਪਇਆ, ਆਪਣਾ ਵਿਗੇ ਦੀ 1000 ਰੁਪਇਆ ਚੱਲਦੀ ਹੈ, ਟਰੈਕਟਰ ਵਾਲੀ ਵਾਈ ਆ। ਵਾਹੀ ਹਾਂਜੀ, ਤੇ ਬਿਜਾਈ? ਬਿਜਾਈ ਜਿਹੜੀ ਇਹਦੀ ਹੈਗੀ ਆ ਆਪਣਾ 3000 ਰੁਪਇਆ। 3000? 3000 ਕਿੱਲੇ ਦਾ। ਅੱਛਾ ਅੱਛਾ ਬਮਾਏ ਸੁਹਾਗਾ ਵਿੱਚ ਹੀ ਅੱਛਾ, ਨਾਲ ਕਿਰਾਇਆ ਵੀ ਕਰ ਲੈਂਦੇ ਹੋ? ਨਾਲ ਕਿਰਾਏ ਦਾ। ਆ ਵੀ ਕਿਰਾਏ ਦਾ ਕੀਤਾ। ਅੱਛਾ, ਇਹ ਵੀ ਕਿਰਾਏ ਦਾ ਸੀ? ਇਹ ਵੀ ਕਿਰਾਏ ਦਾ ਕੀਤਾ। ਚਲੋ ਠੀਕ ਹੈ ਜੀ, ਥੈਂਕ ਯੂ। ਉਹ ਆਪਣੀ ਜਾਤੀ ਜ਼ਮੀਨ ਕੋਈ ਨਹੀਂ ਹੈਗੀ, ਅੱਛਾ ਅੱਛਾ, ਮਿਹਨਤ ਆਪਣੀ ਕਰਦੇ ਪਏ। ਮਿਹਨਤ ਕਰਦੇ ਹੋ ਤੁਸੀਂ? ਮਿਹਨਤ ਕਰਦੇ। ਚਲੋ ਵਧੀਆ। ਟਰੈਕਟਰ ਆ ਗਏ ਤੇ ਟਰੈਕਟਰਾਂ ਨਾਲ ਤੁਹਾਨੂੰ ਫਰਕ ਨਹੀਂ ਪਿਆ? ਫਿਰ ਟਰੈਕਟਰ ਆਪਦਾ ਕੰਮ ਕਰਨ ਲੱਗ ਗਏ ਤੇ ਇਹਨਾਂ ਨੂੰ ਕੰਮ ਘੱਟ ਨਹੀਂ ਗਿਆ ਇਹਨਾਂ ਦਾ? ਇਹਨਾਂ ਦਾ ਕੰਮ ਬਹੁਤ ਆ ਜੇ ਕਰਨਾ ਹੋਵੇ ਤਾਂ। ਅੱਛਾ। ਮੁੱਕਦਾ ਹੀ ਨਹੀਂ। ਲੋਕੀ ਇੱਥੇ ਜਰਾ ਪੈਸੇ ਤਾਂ ਥੋੜੇ ਨਾ ਫਿਰ ਗੇੜੇ ਉਨੇ ਲਵਾਉਂਦੇ ਜਿੰਨੇ ਮਾਂ ਜਿਹੜੇ ਡਰੇਲ ਦੇ ਹੁੰਦੇ ਆ। ਅੱਛਾ ਜੀ। ਉਹ ਇਸ ਕਰਕੇ ਥੋੜਾ ਜਿਹਾ ਕੰਮ ਘਟਾਇਆ ਹੈ। ਜਿਹੜਾ ਪੈਸੇ ਦੇਵੇ ਨਗਦ ਉਹਦਾ ਕਰ ਦੀਦਾ। ਉਹ ਕੁਛ ਨਹੀਂ ਚੱਲਦਾ ਬੰਦਾ। ਕਦੀ ਕਿਸਾਨ ਨੂੰ ਤੁਸੀਂ ਆਪਦੇ ਜਾਨਵਰਾਂ ਦੇ ਨਾਲ ਗੱਲਾਂ ਕਰਦੇ ਸੁਣਿਆ? ਜੇ ਨਹੀਂ ਸੁਣਿਆ ਤਾਂ ਅੱਜ ਸੁਣ ਲਓ। ਦੇਖੋ ਕਿਸਾਨ ਕਿਵੇਂ ਆਪਣੇ ਬਲਦਾਂ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦਾ। ਤੱਤਾ ਤੱਤਾ, ਪੈਰ ਪੈਰ, ਉੱਪਰ ਉੱਪਰ, ਹੇਠਾਂ ਹੇਠਾਂ, ਇਹ ਕਿਵੇਂ ਗੱਲਾਂ ਕਰਦਾ ਤੇ ਕਿਵੇਂ ਸਮਝਦੇ ਨੇ। ਦੇਖੋ ਸਾਰੀ ਸਟੋਰੀ। ਲੈਲਪੁਰ ਦਾ ਨਾਂ ਜੱਗੇ ਜੱਟ ਨਾਲ ਜੁੜਿਆ। ਜੱਗੇ ਮਾਰਿਆ ਲੈਲਪੁਰ ਡਾਕਾ। ਅੱਜ ਤੁਹਾਨੂੰ ਫਿਰ ਲੈਲਪੁਰ ਲੈ ਕੇ ਆਏ ਆ। ਲਹਿੰਦੇ ਪੰਜਾਬ ਦੇ ਲੈਲਪੁਰ ਦਾ ਇਹ ਪਿੰਡ ਆ ਚੀਚਾ। ਚੀਚਾ 254। ਚੀਚਾ ਪਿੰਡ ਫੈਸਲਾਬਾਦੋਂ ਤੁਰੀਏ ਤਾਂ ਉਕਾੜੇ ਤੇ ਸਮੁੰਦਰੀ ਨੂੰ ਜਿਹੜੀ ਸੜਕ ਜਾਂਦੀ ਆ ਉਹਦੇ ਬਿਲਕੁਲ ਉੱਪਰ ਆ। ਤਾਂ ਇਸ ਪਿੰਡ ਦੇ ਵਿੱਚ ਆਪਾਂ ਇਸ ਕਿਸਾਨ ਦੇ ਨਾਲ ਕਰਾਂਗੇ ਗੱਲਾਂ ਬਾਤਾਂ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਕਿਵੇਂ ਹੁੰਦੀ ਸੀ ਪੁਰਾਣੀ ਖੇਤੀ। ਨਾਲੇ ਕਣਕ ਬੀਜਾਂਗੇ ਤੇ ਫਿਰ ਮਾਰਾਂਗੇ ਸੁਹਾਗਾ। ਆਜੋ ਮੇਰੇ ਨਾਲ। ਸੁਣ ਕੁੱਕੜ ਦੀ ਬਾਂਗ ਨੂੰ ਜਾਗ ਪਏ ਕਿਰਸਾਨ, ਹੱਥੀਂ ਦੰਦਲ ਦਾਤੀਆਂ ਖੇਤਾਂ ਦੇ ਵੱਲ ਜਾਣ। ਚਿੜੀ ਚੂਕਦੀ ਟਹਿਣੀਏ ਨੈਣਾ ਵਿੱਚ ਖੁਮਾਰ, ਸਾਂ ਸਾਂ ਕਰਦੀ ਸਿਰਾਂ ਤੋਂ ਉੱਡ ਜਾਂਦੀ ਕੋਈ ਡਾਰ। ਅੱਜ ਦੇ ਤਕਨੀਕੀ ਯੁੱਗ ਦੇ ਵਿੱਚ ਕਿਸਾਨ ਟਰੈਕਟਰ ਲੈ ਕੇ ਸੈਂਕੜੇ ਏਕੜ ਪੈਲੀ ਵਾਹ ਕੇ ਸ਼ਾਮ ਨੂੰ ਘਰੇ ਆ ਜਾਂਦਾ ਹੈ। ਪਰ ਉਦੋਂ ਇੱਕ ਹੀ ਹਲ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਸਾਂ ਅੱਧਾ ਕਿੱਲਾ ਜ਼ਮੀਨ ਵਾਹੀ ਜਾਂਦੀ ਸੀ। ਆਜੋ ਦੇਖੋ ਤੁਸੀਂ ਕਿੰਨੇ ਪਿਆਰ ਦੇ ਨਾਲ ਕਿਸਾਨ ਬਲਦਾਂ ਨਾਲ ਗੱਲਾਂ ਕਰਦਾ। ਕਣਕ ਬੀਜਣ ਲਈ ਜ਼ਮੀਨ ਪਹਿਲਾਂ ਤਿਆਰ ਕੀਤੀ ਹੋਈ ਆ। ਤਾਂ ਡਰਿੱਲ ਦੇ ਨਾਲ 4 ਪੋਰੀਆਂ ਨੇ, 4 ਓਰਾਂ ਨੇ ਡਰਿੱਲ ਦੀਆਂ, ਉਹਦੇ ਨਾਲ ਕਣਕ ਬੀਜਦਾ ਪਿਆ ਵਾ। ਦੇਖੋ ਸਾਡੇ ਇਹ ਚੀਜ਼ਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ ਕਿਤੇ ਵੀ ਸਾਨੂੰ ਇਹ ਦੇਖਣ ਲਈ ਨਹੀਂ ਮਿਲਦਾ ਕਿ ਬਲਦਾਂ ਨਾਲ ਖੇਤੀ ਅੱਜ ਵੀ ਹੁੰਦੀ ਹੋਵੇ। ਤਾਂ ਡਰਿੱਲ ਤੋਂ ਬਾਅਦ ਕਣਕ ਕੇਰਨ ਤੋਂ ਬਾਅਦ ਸੁਹਾਗਾ ਫੇਰਿਆ ਜਾਊਗਾ। ਬਲਦਾਂ ਦੀ ਵਾਹੀ ਜਿਹੜੀ ਆ ਉਹ ਕਿੰਨੀ ਔਖੀ ਹੁੰਦੀ ਆ। ਜਿੱਥੇ ਪਸ਼ੂ ਔਖੇ ਹੁੰਦੇ ਉੱਥੇ ਨਾਲ ਕਿਸਾਨ ਨੂੰ ਵੀ ਜਿਹੜਾ ਹੈਗਾ ਪੂਰੀ ਮੁਸ਼ੱਕਤ ਕਰਨੀ ਪੈਂਦੀ ਆ। ਇਹ ਡਰਿੱਲ ਦੇ ਨਾਲ ਕਣਕ ਦੀ ਬਿਜਾਈ ਹੋ ਰਹੀ ਆ ਤੇ ਇਹ ਪਹਿਲਾਂ ਇਸੇ ਤਰੀਕੇ ਦੇ ਨਾਲ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਖੇਤੀ ਕੀਤੀ ਜਾਂਦੀ ਸੀ। ਤੇ ਜਿਹੜੇ ਕਿਸਾਨ ਆ ਉਹ ਸਵੇਰੇ ਤੜਕੇ ਉੱਠ ਕੇ ਕੁੱਕੜ ਦੀ ਬਾਂਗ ਦੇ ਨਾਲ ਕਿਸਾਨ ਉੱਠਦਾ ਸੀਗਾ ਤੇ ਆਪਣੇ ਖੇਤਾਂ 'ਚ ਜਾ ਕੇ ਵਾਹੀ ਕਰਦਾ ਸੀਗਾ। ਸੋ ਇਹ ਵੇਖੋ ਤੁਸੀਂ ਅੱਜ ਵੀ ਬੜੇ ਸਮਿਆਂ ਬਾਅਦ ਅੱਜ ਡਰਿੱਲ ਵੇਖਣ ਨੂੰ ਮਿਲੀ ਆ ਕਿ ਡਰਿੱਲ ਦੇ ਨਾਲ ਉਹ ਵੀ ਪਸ਼ੂਆਂ ਦੇ ਨਾਲ ਜਿਹੜੀ ਹੈਗੀ ਆ ਖੇਤੀ ਉਹ ਕਿਸਾਨ ਕਰ ਰਹੇ ਆ। ਕਿਸਾਨ ਆਪਣੇ ਪਸ਼ੂਆਂ ਦੇ ਨਾਲ ਜਿਹੜੀਆਂ ਗੱਲਾਂ ਕਰ ਰਿਹਾ, ਜਿਹੜਾ ਉਹਨਾਂ ਨੂੰ ਇਸ਼ਾਰੇ ਕਰ ਰਿਹਾ, ਇਹ ਰਮਜ਼ਾਂ ਜਿਹੜੀਆਂ ਕਿਸਾਨ ਦੀਆਂ ਸਿਰਫ ਉਹਦੇ ਪਸ਼ੂ ਸਮਝ ਸਕਦੇ ਆ। ਜਿਵੇਂ ਤੱਤਾ ਤੱਤਾ, ਪੈਰ ਪੈਰ, ਹੇਠਾਂ ਹੇਠਾਂ ਕਹੀ ਜਾਂਦਾ, ਕਦੀ ਕਹਿੰਦਾ ਉੱਪਰ ਚੱਲ, ਵੱਟ ਵਾਲੇ ਪਾਸੇ ਨਹੀਂ ਜਾਣਾ, ਵੱਟ ਤੋਂ ਥੱਲੇ ਕਿਵੇਂ ਰਹਿਣਾ, ਸਿੱਧਾ ਤੁਰਨਾ। ਠੀਕ ਹੈ ਜੀ। ਉੱਪਰਲੇ ਦੇ ਇਸ਼ਾਰੇ ਵੱਖਰੇ ਆ, ਹੇਠਲੇ ਬਲਦ ਯਾਨੀ ਖੱਬੇ ਪਾਸੇ ਵਾਲੇ ਦੇ ਵੱਖਰੇ ਆ, ਸੱਜੇ ਪਾਸੇ ਵਾਲੇ ਦੇ ਇਸ਼ਾਰੇ ਵੱਖਰੇ ਆ। ਜਦੋਂ ਉਹਨੂੰ ਇਸ਼ਾਰਾ ਕਰਦਾ ਤਾਂ ਉਹ ਬਲਦ ਆਪਦੇ ਵਾਲੇ ਪਾਸੇ ਖਿੱਚਦਾ, ਜਦੋਂ ਹੇਠਲੇ ਨੂੰ ਇਸ਼ਾਰਾ ਕਰਦਾ ਤਾਂ ਹੇਠਲਾ ਬਲਦ ਆਪਦੇ ਵਾਲੇ ਪਾਸੇ ਖਿੱਚਦਾ ਤੇ ਪਰਲਾ ਘੁੰਮ ਕੇ ਗੇੜਾ ਲੈ ਆਉਂਦਾ।
ਪਰਲੇ ਬਲਦ ਨੂੰ ਉੱਪਰ ਵਾਲਾ ਉੱਤੇ ਵਾਲਾ ਬਲਦ ਕਹਿੰਦੇ। ਜਿਹੜਾ ਤਗੜਾ ਬਲਦ ਹੁੰਦਾ ਹੈ ਜਾਂ ਸਿਆਣਾ ਬਲਦ ਹੁੰਦਾ ਉਹਨੂੰ ਉੱਤੇ ਵਾਲੇ ਪਾਸੇ ਲਾਉਂਦੇ ਆ, ਕਿਉਂਕਿ ਗੇੜਾ ਖੱਬੇ ਪਾਸੇ ਨੂੰ ਮੁੜਨਾ ਹੁੰਦਾ। ਇਸ ਕਰਕੇ ਸੱਜੇ ਪਾਸੇ ਜਿਹੜਾ ਬਲਦ ਲੱਗਦਾ ਉਹ ਤਗੜਾ ਬਲਦ ਜਿਹੜਾ ਹੁੰਦਾ ਜ਼ੋਰ 'ਚ ਉਹਨੂੰ ਲਾਉਂਦੇ ਆ। ਉਹਦਾ ਜ਼ੋਰ ਜ਼ਿਆਦਾ ਲੱਗਦਾ, ਜਦੋਂ ਉੱਤੋਂ ਦੀ ਘੁੰਮ ਕੇ ਆਉਂਦਾ ਉਹਨੂੰ ਘੇਰਾ ਵੀ ਜ਼ਿਆਦਾ ਪੈਂਦਾ, ਕਿਉਂਕਿ ਹੇਠਲੇ ਨੇ ਨਾਲ ਹੀ ਮੁੜ ਪੈਣਾ, ਉੱਪਰਲੇ ਨੇ ਉੱਪਰ ਦੀ ਘੁੰਮ ਕੇ ਉਹਨੂੰ ਘੇਰਾ ਵੀ ਜ਼ਿਆਦਾ ਪੈਣਾ। ਸੋ ਇਹ ਕਈ ਤਰ੍ਹਾਂ ਦੀਆਂ ਜਿਹੜੀਆਂ ਹੈਗੇ ਸੀ ਕੰਮਕਾਰ, ਜਾਂ ਕਈ ਤਰ੍ਹਾਂ ਦੇ ਇਹਨਾਂ ਨੂੰ ਪਸ਼ੂਆਂ ਨੂੰ ਬੁਲਾਉਣ ਦੇ, ਪਸ਼ੂਆਂ ਨੂੰ ਸਮਝਾਉਣ ਦੇ ਕਈ ਸ਼ਬਦ ਸੀ ਉਹਨਾਂ ਸਮੇਂ, ਜੋ ਸਾਰੇ ਹੁਣ ਗਵਾਚ ਚੁੱਕੇ ਆ। ਇਹ ਵੀਡੀਓ ਜਿਹੜੀ ਆ ਇਹ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ, ਅਤੇ ਉਹਦੇ ਨਾਲ ਨਾਲ ਬਜ਼ੁਰਗਾਂ ਨੂੰ ਵੀ ਦਿਖਾਇਓ। ਆਪਦਾ ਪੁਰਾਣਾ ਪੰਜਾਬ ਦੇਖ ਕੇ ਉਹ ਖੁਸ਼ ਹੋਣਗੇ, ਤੇ ਅੱਗੇ ਵੀ ਨਾਲ ਤੁਸੀਂ ਦੇਖੀ ਜਾਓ। ਅਖੀਰ ਤੇ ਆਪਾਂ ਇਸ ਵੀਰ ਨਾਲ ਗੱਲ ਵੀ ਕਰਾਂਗੇ ਕਿ ਇਹ ਦਿਹਾੜੀ 'ਚ ਕਿੰਨੀ ਪੈਲੀ ਵਾਹ ਲੈਂਦਾ, ਤਾਂ ਕੀ ਇਹ ਕਿਰਾਇਆ ਵੀ ਕਰਦਾ, ਜੇ ਕਿਰਾਇਆ ਕਰਦਾ ਤੇ ਉਹ ਕਿੰਨਾ ਆ, ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਬਸ ਤੁਸੀਂ ਮੇਰੇ ਨਾਲ ਜੁੜੇ ਰਹੋ ਅਖੀਰ ਤੱਕ। ਆ ਜਾਓ। ਆ ਜਿਵੇਂ ਹੁਣ ਦੇ ਤਕਨੀਕੀ ਯੁੱਗ ਦੇ ਵਿੱਚ ਡਰਿੱਲ ਨੂੰ ਉੱਚਾ ਨੀਵਾਂ ਕੀਤਾ ਜਾਂਦਾ ਹੈ, ਉਵੇਂ ਇਹ ਜਿਹੜੀਆਂ ਡਰਿੱਲਾਂ ਹੈ ਇਹਨਾਂ ਨੂੰ ਵੀ ਉੱਚਾ ਨੀਵਾਂ ਕਰਨ ਦੀ ਤਕਨੀਕ ਸੀ। ਕਿੰਨਾ ਕੁ ਫਾਲਾ ਤੁਸੀਂ ਥੱਲੇ, ਕਿੰਨੀ ਡੂੰਘੀ ਕਣਕ ਕੇਰਨੀ ਆ, ਕਿੰਨੀ ਉੱਚੀ ਰੱਖਣੀ ਆ, ਜ਼ਮੀਨ ਜ਼ਿਆਦਾ ਗਿੱਲੀ ਹੈ ਤਾਂ ਉੱਚੀ ਰੱਖਣੀ ਆ, ਜੇ ਵੱਤਰ ਘੱਟ ਆ ਤਾਂ ਡੂੰਘਾ ਫਾਲਾ ਜਾਣਾ ਚਾਹੀਦਾ। ਇਹਦੀ ਸੈਟਿੰਗ ਜਿਹੜੀ ਆ ਉਹ ਵੀ ਦਿੱਤੀ ਹੋਈ ਸੀ। ਲਓ ਜੀ, ਕਿਸਾਨ ਨੇ ਡਰਿੱਲ ਲਈ ਜੇ ਖੋਲ, ਤੇ ਡਰਿੱਲ ਬੰਦ ਕਰਕੇ ਹੁਣ ਇਹਨੇ ਰੇੜੇ ਤੇ ਲੱਦ ਲੈਣੀ ਆ। ਤੇ ਉਧਰੋਂ ਜਿਹੜਾ ਹੈਗਾ ਮਸਜਿਦ ਦੇ ਵਿੱਚੋਂ ਨਮਾਜ਼ ਪੜ੍ਹਨ ਦੀ ਆਵਾਜ਼ ਵੀ ਤੁਹਾਨੂੰ ਮੱਠੀ ਮੱਠੀ ਸੁਣਾਈ ਦਿੰਦੀ ਹੋਵੇਗੀ। ਕਿੰਨਾ ਸੋਹਣਾ ਦ੍ਰਿਸ਼ ਆ ਪੰਜਾਬ ਦਾ। ਕਿਤੇ ਗੁਰਦੁਆਰਿਆਂ 'ਚੋਂ ਸਾਡੇ ਪਾਠੀ ਸਾਹਿਬਾਨ ਬੋਲਦੇ ਨੇ, ਕਿਤੇ ਮੰਦਰਾਂ ਦੀ ਆਵਾਜ਼ ਆਉਂਦੀ ਆ, ਕਿਤੇ ਮਸਜਿਦਾਂ ਦੇ ਵਿੱਚੋਂ ਮੌਲਵੀ ਸਾਹਿਬ ਜਿਹੜਾ ਉਹ ਬੋਲ ਰਹੇ ਹੁੰਦੇ ਨੇ। ਤਾਂ ਇਹਨੇ ਹੁਣ ਰੇੜੇ ਤੇ ਲੱਦ ਲੈਣਾ ਤੇ ਫਿਰ ਪਾ ਲੈਣਾ ਸੁਹਾਗਾ। ਡਰਿੱਲ ਦੇ ਅਗਲੇ ਬੰਨੇ ਜਿਹੜੀ ਆ ਲੱਕੜ ਇਹਨੇ ਫੜੀ ਹੋਈ ਆ, ਇਹਨੂੰ ਬੇਲ ਕਹਿੰਦੇ ਆ। ਤੇ ਇਵੇਂ ਹਲ ਦਾ ਫਾਲਾ ਹੁੰਦਾ ਪਿੱਛੇ, ਤੇ ਉਹਦੀ ਬੇਲ ਜਿਹੜੀ ਆ ਉਹ ਅੱਗੇ ਪੰਜਾਲੀ ਦੇ ਵਿੱਚ ਫਸਾ ਕੇ ਤੇ ਉਹਨੂੰ ਬੰਨ੍ਹ ਦਿੱਤਾ ਜਾਂਦਾ ਰੱਸਿਆਂ ਦੇ ਨਾਲ। ਲਓ ਜੀ, ਇਹ ਸੁਹਾਗਾ ਹੈ, ਛੋਟਾ ਸੁਹਾਗਾ ਜਿਹੜਾ ਹੈਗਾ ਉਹ ਬਲਦਾਂ ਦੇ ਪਿੱਛੇ ਪਾ ਕੇ ਕਿਸਾਨ ਜਿਹੜੇ ਆ ਉਹ ਸੁਹਾਗਾ ਫਿਰਦੇ ਹੁੰਦੇ ਸੀ। ਇਹ ਪੰਜਾਲੀ ਬਲਦਾਂ ਨੂੰ ਪਾਈ ਹੋਈ ਆ, ਮੈਂ ਅਗਲੇ ਸਿਰੇ ਤੋਂ ਵੀ ਦਿਖਾਵਾਂਗਾ। ਤੇ ਇਹ ਹੁਣ ਰੱਸੇ ਪਾ ਕੇ ਦੋ ਕੰਨੀਆਂ ਤੇ ਸੁਹਾਗੇ ਦੇ, ਆਹ ਦੇਖੋ ਇੰਝ ਰੱਸੇ ਪਾ ਕੇ ਇਹਨੂੰ ਬੰਨ੍ਹ ਦਿੱਤਾ ਜਾਂਦਾ ਸੀਗਾ। ਇਹ ਵਲ ਜਾਨੀ ਬਰਾਬਰ ਕਰਨ ਵਾਸਤੇ ਵਲ ਦਿੰਦੇ ਸੀ ਵੀ ਦੋਵੇਂ ਰੱਸੇ ਜਿਹੜੇ ਉਹ ਪ੍ਰੋਪਰ ਬਰਾਬਰ ਹੋ ਜਾਣ, ਤਾਂ ਕਿ ਵੱਧ ਘਾਟ ਜਿਹੜੀ ਹੈ ਨਾ ਉਹ ਨਾ ਹੋਵੇ। ਤਾਂ ਇਹ ਰੱਸੇ ਬਰਾਬਰ ਕਰਕੇ ਤੇ ਇਹ ਹੁਣ ਫੇਰ ਦੇਗਾ ਸੁਹਾਗਾ ਜਿਹੜੇ ਥਾਂ ਦੇ ਵਿੱਚ ਇਹਨੇ ਕਣਕ ਕੇਰੀ ਸੀ। ਤੇ ਆ ਜਾਓ ਤੁਸੀਂ ਅੱਗੇ ਦੇਖੋ। ਅੱਗੇ ਇਸ ਕਿਸਾਨ ਨਾਲ ਗੱਲ ਵੀ ਕਰਾਵਾਂਗੇ ਤੇ ਪੁੱਛਾਂਗੇ ਇਹਨੂੰ ਕਿ ਇੱਕ ਦਿਨ ਵਿੱਚ ਇਹਦੇ ਬਲਦ ਕਿੰਨੀ ਥਾਂ ਵਾਹ ਦਿੰਦੇ ਨੇ ਤੇ ਬਲਦਾਂ ਨੂੰ ਖਵਾਉਂਦਾ ਕੀ ਆ। ਉਹ ਸਾਰੀਆਂ ਗੱਲਾਂ ਅਖੀਰ ਤੇ ਹੋਣਗੀਆਂ। ਨਾਲ ਨਾਲ ਜੁੜੇ ਰਿਹਾ ਕਰੋ ਤੇ ਸ਼ੇਅਰ ਕਰਦੇ ਰਿਹਾ ਕਰੋ ਮਿੱਤਰੋ। ਕਿੰਨੀਆਂ ਸੋਹਣੀਆਂ ਚੀਜ਼ਾਂ ਉਸ ਪੁਰਾਤਨ ਪੰਜਾਬ ਦੀਆਂ, ਉਹਨਾਂ ਬਜ਼ੁਰਗਾਂ ਦੀਆਂ ਗੱਲਾਂ ਤੁਹਾਡੇ ਨਾਲ ਮੈਂ ਕਰਵਾਉਣਾ ਵਾ। ਅਖਾਰ ਹੋ ਗਈ ਕਰਮਾਂ ਵਾਲਿਆ। ਕਿਸਾਨ ਹੁਣ ਜਿਹੜੀ ਕਣਕ ਬੀਜੀ ਸੀ ਉਹਦੇ ਉੱਤੇ ਸੁਹਾਗਾ ਮਾਰ ਰਿਹਾ, ਤੇ ਉਹਦੇ ਨਾਲ ਜਿਹੜੀ ਆ ਬਲਦਾਂ ਦੀ ਤੈਨੂੰ ਅੱਲਾ ਦਾ ਬੋਲੀ ਆ ਜਿਹਦੇ ਨਾਲ ਇਹਨਾਂ ਨੂੰ ਅੱਗੇ ਪਿੱਛੇ ਕਰਦੇ ਆ, ਉਹ ਨਾਲ ਨਾਲ ਉਹ ਬੋਲੀ ਵੀ ਬੋਲਦੇ ਆ। ਤਖਤ ਬਣੇ ਤਹਾਂ ਬੰਨੇ, ਤੈਨੂੰ ਅੱਲਾ ਦਾ ਆਸਰਾ ਤਹਾਂ। ਦੇਖੋ ਕਿਵੇਂ ਕਿਸਾਨ ਦੀ ਬੋਲੀ ਜਿਹੜੀ ਆ ਉਹ ਪਸ਼ੂ ਸਮਝ ਜਾਂਦੇ ਆ। ਹਟ ਰੇ ਹਟ ਪੁੱਤ ਹਟ। ਜਿਵੇਂ ਕਹਿੰਦੇ ਨਾ, ਅੱਜ ਰੋ ਰਿਹਾ ਪੰਜਾਬ ਧਾਹਾਂ ਮਾਰ ਬੇਲੀਆ, ਮੁੱਕ ਗਈ ਤਰਿੰਜਣਾ ਚੋਂ ਚਰਖੇ ਦੀ ਘੂਕ, ਉਵੇਂ ਮੁੱਕੀ ਜਾਂਦਾ ਦਿਲਾਂ ਚੋਂ ਪਿਆਰ ਬੇਲੀਆ। ਸਾਈਡ ਤੇ ਹੋ ਜਾ, ਸਾਈਡ ਤੇ। ਪਸ਼ੂਆਂ ਦੇ ਨਾਲ ਜਿਹੜੀ ਵਾਹੀ ਆ ਕਿੰਨੀ ਔਖੀ ਹੁੰਦੀ ਸੀ। ਕਿਸ ਤਰੀਕੇ ਦੇ ਨਾਲ ਕਿਸਾਨ ਸਵੇਰੇ ਉੱਠ ਕੇ ਜਾ ਕੇ ਬਲਦਾਂ ਨਾਲ ਆਪਣੇ ਰੱਖ ਤੈਨੂੰ ਖੈਰ ਹੋ ਗਈ ਸੋਹਣੇ ਲਾਲ ਨੂੰ ਸੀ। ਉਸ ਤੋਂ ਬਾਅਦ ਪਾਣੀ ਦੇ ਕੋਈ ਪ੍ਰਬੰਧ ਨਹੀਂ ਸੀ ਹੁੰਦੇ, ਜਾਂ ਬਰਸਾਤਾਂ ਤੇ ਆਸਰਾ ਹੁੰਦਾ ਸੀ ਤੇ ਜਾਂ ਖੂਹਾਂ ਦਾ ਆਸਰਾ ਕਿਸਾਨੀ ਨੂੰ ਹੁੰਦਾ ਸੀਗਾ। ਅੱਜ ਕੱਲ੍ਹ ਮੋਟਰਾਂ ਵੀ ਆ ਗਈਆਂ, ਟਰੈਕਟਰ ਵੀ ਆ ਗਏ, ਕਿਸਾਨੀ ਸੌਖੀ ਹੋ ਗਈ ਆ। ਇਹ ਪੁਰਾਣੀ ਕਿਸਾਨੀ ਦਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਪੁਰਾਣੇ ਕਿਸਾਨ ਜਿਹੜੇ ਆ ਉਹ ਕਿੰਨੀ ਮਿਹਨਤ ਕਰਦੇ ਹੁੰਦੇ ਸੀਗੇ, ਤੇ ਕਿੰਨੀ ਮਿਹਨਤ ਕਰਨ ਤੋਂ ਬਾਅਦ ਰੋਟੀ ਉਹਨਾਂ ਦੇ ਬੱਚਿਆਂ ਨੂੰ ਨਸੀਬ ਹੁੰਦੀ ਸੀ। ਆ ਰੱਖ ਲਾ ਤੈਨੂੰ ਅੱਲਾ ਦਾ ਆਸਰਾ ਤਹਾਂ। ਤੱਤਾ ਬੰਨੇ। ਸੋ ਇਹ ਆ ਉਹ ਪੁਰਾਣੀ ਖੇਤੀ ਕਰਨ ਦੇ ਤਰੀਕੇ ਜਿਹੜੇ ਤੁਹਾਨੂੰ ਅਸੀਂ ਦਿਖਾਏ ਆ। ਮੈਨੂੰ ਲੱਗਦਾ ਕਿ ਸਾਡਾ ਤੁਹਾਨੂੰ ਬਹੁਤ ਚੰਗਾ ਲੱਗਾ ਹੋਊਗਾ, ਤੇ ਤੁਸੀਂ ਇਸ ਨੂੰ ਪੂਰਾ ਇੰਜੋਏ ਕੀਤਾ ਹੋਊਗਾ, ਤੇ ਬੱਚਿਆਂ ਨੂੰ ਵੀ ਪਤਾ ਲੱਗਾ ਹੋਊਗਾ ਕਿ ਕਿਸਾਨ ਜਿਹੜੇ ਆ ਉਹ ਕਿਸ ਤਰੀਕੇ ਦੇ ਨਾਲ ਪੁਰਾਣੇ ਸਮਿਆਂ ਦੇ ਵਿੱਚ ਖੇਤੀ ਕਰਦੇ ਸੀ, ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ, ਤੇ ਕਿਵੇਂ ਉਹ ਕਣਕਾਂ ਬੀਜਦੇ ਸੀਗੇ। ਉਹ ਤੈਨੂੰ ਕਰਮਾਂ ਵਾਲਿਆ ਖੈਰ ਹੋ ਗਈ ਉਰੇ।
ਕੱਲੀ ਕਣਕ ਹੀ ਨਹੀਂ, ਜਦੋਂ ਕਿਤੇ ਝੋਨੇ ਦੀ ਫਸਲ ਜਦੋਂ ਬੀਜੀ ਜਾਂਦੀ ਸੀ ਉਦੋਂ ਜਿਹੜਾ ਰਫੱਡ ਮਾਰੀਦਾ ਸੀ, ਕੱਦੂ ਕਰੀਦਾ ਸੀ, ਉਹ ਵੀ ਬਲਦਾਂ ਦੇ ਨਾਲ, ਝੋਟਿਆਂ ਦੇ ਨਾਲ ਹੀ ਕਿਸਾਨ ਸੁਹਾਗਾ ਉਹਦੇ ਚ ਮਾਰਦੇ ਸੀ, ਹਲ ਮਾਰਦੇ ਸੀ। ਤੇ ਅੱਜ ਕਣਕ ਦੀ ਬਿਜਾਈ ਆ, ਸੋ ਤੁਸੀਂ ਦੇਖਿਆ ਕਿ ਉਹਨੇ ਆਪਣਾ ਸੁਹਾਗਾ ਜਿਹੜਾ ਉਹ ਫਾਈਨਲ ਕਰ ਲਿਆ। ਆ ਜਾ ਉਰੇ। ਕਿੰਨੇ ਸਬਰ ਦੇ ਨਾਲ ਦੇਖੋ ਤੁਸੀਂ ਪਸ਼ੂ ਜਿਹੜੇ ਆ ਉਹਨਾਂ ਨੂੰ ਪਤਾ ਹੈ ਕਿ ਸਾਰਾ ਕੰਮ ਮੁਕਾ ਕੇ ਹੀ ਸਾਨੂੰ ਜਿਹੜਾ ਹੈਗਾ ਵੇਲ ਮਿਲਣੀ ਆ, ਛੁੱਟੀ ਮਿਲਣੀ ਆ। ਤਾਂ ਇਹ ਕਿਸਾਨ ਜਿਹੜੇ ਆ ਇੱਕ ਵੱਖਰੀ ਕਿਸਮ ਦੀ ਖੁਰਾਕ ਵੀ ਇਹਨਾਂ ਨੂੰ ਦਿੰਦੇ ਆ। ਜਿਵੇਂ ਜਿਵੇਂ ਮੌਸਮ ਬਦਲਦਾ ਉਵੇਂ ਉਵੇਂ ਇਹਨਾਂ ਬਲਦਾਂ ਨੂੰ ਤੇਲ ਜਾਂ ਹੋਰ ਵੱਖਰੀਆਂ ਵੱਖਰੀਆਂ ਕੌੜੀਆਂ ਕਸੈਲੀਆਂ ਚੀਜ਼ਾਂ ਵੀ ਦਿੰਦੇ ਆ ਤਾਂ ਕਿ ਇਹਨਾਂ 'ਚ ਤਾਕਤ ਬਣੀ ਰਵੇ। ਹੁਣ ਕਰਦੇ ਕਿਸਾਨ ਨਾਲ ਗੱਲ ਤੇ ਆ ਜਾਓ, ਸੁਣੋ ਤੁਸੀਂ ਕਿਸਾਨ ਕੀ ਕਹਿੰਦਾ ਹੈ, ਕਿੰਨੀ ਇਹਨਾਂ ਤੋਂ ਆਮਦਨ ਤੇ ਕਿੰਨੀ ਪੈਲੀ ਵਾਹੁੰਦਾ। ਆ ਜਾਓ ਸੁਣੋ। 45। ਅੱਛਾ, ਤੇ ਇਹਦੇ ਸਾਈਡਾਂ ਤੇ ਕਿੱਲੀਆਂ ਹੀ ਠੋਕੀਆਂ ਉਹਨਾਂ ਨੂੰ ਅਰਲੀਆਂ। ਅਰਲੀ ਕਹਿੰਦੇ ਜੀ? ਹਾਂਜੀ। ਅੱਛਾ ਅੱਛਾ, ਚਲੋ ਲਾ ਬਸ ਖੋਲ ਲਓ ਤੁਸੀਂ। ਅੱਲਾ ਵਾਰਸ। ਤੇ ਸਾਰੇ ਦਿਨ ਚ ਕਿਸਾਨ ਜੇ ਹਲ ਵਾਵੇ ਤੇ ਕਿੰਨੀ ਪੈਲੀ ਵਾਹ ਲੈਂਦਾ? ਆ ਡਰਿਲ ਦਾ ਕਿ ਜਾਂ ਨਹੀਂ, ਇਕੱਲਾ ਹਲ? ਹਲ ਕਿੱਲਾ ਬਾਲ ਲੈਂਦਾ ਬੰਦਾ। 1 ਕਿੱਲਾ ਵਗ ਜਾਂਦਾ? ਹਾਂਜੀ, ਕਿੱਲਾ ਬਾਹ ਕੇ ਸੁਹਾਗ ਲੈਂਦਾ। ਤੇ ਪਸ਼ੂ ਥੱਕਦੇ ਨਹੀਂ ਜੀ? ਥੱਕਦੇ ਇਹਨਾਂ ਨੂੰ ਗੁਜਾਬ ਵੀ ਫਿਰ ਪੂਰੀ ਦੇਣੀ ਪੈਂਦੀ ਹੈ ਨਾ। ਅੱਛਾ ਜੀ। ਹਾਂਜੀ। ਤੇ ਖੁਰਾਕ ਦੂਜੇ ਪਸ਼ੂਆਂ ਨੂੰ ਵੱਖਰੀ ਦਿੰਦੇ ਹੋ? ਹਾਂਜੀ, ਇਹਨਾਂ ਨੂੰ ਇਹ ਆਪਣਾ ਘੇ ਦੇਈਦਾ, ਵਿੱਚ ਹਾਲੋਂ ਪਾ ਕੇ ਤੇ ਕਾੜ ਕੇ ਗੁੜ ਪਾ ਕੇ ਦੇਈਦਾ। ਅੱਛਾ, ਹਾਂਜੀ। ਇਹ ਦੂਜੇ ਪਸ਼ੂਆਂ ਨੂੰ ਵੱਖਰਾ ਦਿੰਦੇ ਹੋ ਰਸਮ? ਹਾਂ, ਜੋ ਉਹਨਾਂ ਨੂੰ ਦੂਸਰਾ ਉਹਦੀ ਮੰਮਣੀ ਹੁੰਦੀ ਆ ਜਾਂ ਆਪਣਾ ਖਾਲ ਬੰਡਾ ਜੇ ਉਹ। ਤੇ ਤੁਸੀਂ ਇਹਨਾਂ ਨਾਲ ਕਿੰਨੀ ਹੁਣ ਥਾਂ ਵਾਹੁੰਦੇ ਹੋ ਹਰ ਸਾਲ? ਹਰ ਸਾਲ ਤਾਂ ਮਾਸ਼ਾਅੱਲਾ ਇਹਨਾਂ ਦਾ ਅਸੀਂ ਤਾਂ ਕਿੱਲਿਆਂ ਦੇ ਕਿੱਲੇ ਘੇਰ ਲਈ ਦੇ ਕਣਕ ਦੇ। ਅੱਛਾ ਜੀ। ਅੱਜ ਵੀ 6-7 ਕਨਾਲ ਥਾਂ ਘੇਰਿਆ, ਉਹਦਾ ਕਿੱਲਾ ਵੀ ਘੇਰ ਲਈਦਾ, 2 ਕਿੱਲੇ ਵੀ ਕੱਢ ਲਈਦੇ ਇੱਕ ਜਗ੍ਹਾ ਹੋਵੇ ਤਾਂ। ਅੱਛਾ, ਕਿਰਾਏ ਤੇ ਕਰਦੇ ਹੋ ਕਿ ਆਪਦੀ ਵਾਹੁੰਦੇ ਹੋ? ਆਪਣੀ ਵੀ ਵਾਹੁੰਦੇ ਆ ਤੇ ਕਿਰਾਏ ਤੇ ਵੀ ਕਰਦੇ ਆ। ਕਿਰਾਇਆ ਕੀ ਰੇਟ ਲੈਂਦੇ ਹੋ ਕਿੱਲਾ ਜੇ ਵਾਹੁੰਦੇ ਹੋ ਤਾਂ ਬੀਜਦੇ ਹੋ ਤਾਂ? ਕਿੱਲੇ ਦੀ 1000 ਰੁਪਇਆ, ਆਪਣਾ ਵਿਗੇ ਦੀ 1000 ਰੁਪਇਆ ਚੱਲਦੀ ਹੈ ਟਰੈਕਟਰ ਵਾਲੀ ਵਾਹੀ ਆ। ਵਾਹੀ? ਹਾਂਜੀ। ਤੇ ਬਿਜਾਈ? ਬਿਜਾਈ ਜਿਹੜੀ ਇਹਦੀ ਹੈਗੀ ਆ ਆਪਣਾ 3000 ਰੁਪਇਆ। 3000 ਕਿੱਲੇ ਦਾ। ਅੱਛਾ ਅੱਛਾ, ਬਮਾਏ ਸੁਹਾਗਾ ਵਿੱਚ ਹੀ। ਅੱਛਾ, ਨਾਲ ਕਿਰਾਇਆ ਵੀ ਕਰ ਲੈਂਦੇ ਹੋ? ਨਾਲ ਕਿਰਾਏ ਦਾ। ਆ ਵੀ ਕਿਰਾਏ ਦਾ ਕੀਤਾ। ਅੱਛਾ, ਇਹ ਵੀ ਕਿਰਾਏ ਦਾ ਸੀ? ਇਹ ਵੀ ਕਿਰਾਏ ਦਾ ਕੀਤਾ। ਚਲੋ ਠੀਕ ਹੈ ਜੀ, ਥੈਂਕ ਯੂ। ਆਪਣੀ ਜਾਤੀ ਜ਼ਮੀਨ ਕੋਈ ਨਹੀਂ ਹੈਗੀ। ਅੱਛਾ ਅੱਛਾ, ਮਿਹਨਤ ਆਪਣੀ ਕਰਦੇ ਪਏ। ਮਿਹਨਤ ਕਰਦੇ ਹੋ ਤੁਸੀਂ? ਮਿਹਨਤ ਕਰਦੇ। ਚਲੋ ਵਧੀਆ। ਟਰੈਕਟਰ ਆ ਗਏ ਤੇ ਟਰੈਕਟਰਾਂ ਨਾਲ ਤੁਹਾਨੂੰ ਫਰਕ ਨਹੀਂ ਪਿਆ? ਫਿਰ ਟਰੈਕਟਰ ਆਪਦਾ ਕੰਮ ਕਰਨ ਲੱਗ ਗਏ ਤੇ ਇਹਨਾਂ ਨੂੰ ਕੰਮ ਘੱਟ ਨਹੀਂ ਗਿਆ ਇਹਨਾਂ ਦਾ? ਇਹਨਾਂ ਦਾ ਕੰਮ ਬਹੁਤ ਆ ਜੇ ਕਰਨਾ ਹੋਵੇ ਤਾਂ। ਇਹ ਮੁੱਕਦਾ ਹੀ ਨਹੀਂ। ਲੋਕੀ ਇੱਥੇ ਜਰਾ ਪੈਸੇ ਤਾਂ ਥੋੜੇ ਜਿਹੇ ਨਾ ਫਿਰ ਗੇੜੇ ਉਨੇ ਲਵਾਉਂਦੇ ਜਿੰਨੇ ਮਾਂ ਜਿਹੜੇ ਡਰੇਲ ਦੇ ਹੁੰਦੇ ਆ। ਅੱਛਾ ਜੀ। ਇਸ ਕਰਕੇ ਥੋੜਾ ਜਿਹਾ ਕੰਮ ਘਟਾਇਆ ਹੈ। ਜਿਹੜਾ ਪੈਸੇ ਦੇਵੇ ਨਗਦ ਉਹਦਾ ਕਰ ਦਈਦਾ। ਕਦੀ ਕਿਸਾਨ ਨੂੰ ਤੁਸੀਂ ਆਪਦੇ ਜਾਨਵਰਾਂ ਦੇ ਨਾਲ ਗੱਲਾਂ ਕਰਦੇ ਸੁਣਿਆ? ਜੇ ਨਹੀਂ ਸੁਣਿਆ ਤਾਂ ਅੱਜ ਸੁਣ ਲਓ। ਦੇਖੋ ਕਿਸਾਨ ਕਿਵੇਂ ਆਪਣੇ ਬਲਦਾਂ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦਾ। ਤੱਤਾ ਤੱਤਾ, ਪੈਰ ਪੈਰ, ਉੱਪਰ ਉੱਪਰ, ਹੇਠਾਂ ਹੇਠਾਂ, ਇਹ ਕਿਵੇਂ ਗੱਲਾਂ ਕਰਦਾ ਤੇ ਕਿਵੇਂ ਸਮਝਦੇ ਨੇ। ਦੇਖੋ ਸਾਰੀ ਸਟੋਰੀ। ਲੈਲਪੁਰ ਦਾ ਨਾਂ ਜੱਗੇ ਜੱਟ ਨਾਲ ਜੁੜਿਆ। ਜੱਗੇ ਮਾਰਿਆ ਲੈਲਪੁਰ ਡਾਕਾ। ਅੱਜ ਤੁਹਾਨੂੰ ਫਿਰ ਲੈਲਪੁਰ ਲੈ ਕੇ ਆਏ ਆ। ਲਹਿੰਦੇ ਪੰਜਾਬ ਦੇ ਲੈਲਪੁਰ ਦਾ ਇਹ ਪਿੰਡ ਆ ਚੀਚਾ। ਚੀਚਾ 254। ਚੀਚਾ ਪਿੰਡ ਫੈਸਲਾਬਾਦੋਂ ਤੁਰੀਏ ਤਾਂ ਉਕਾੜੇ ਤੇ ਸਮੁੰਦਰੀ ਨੂੰ ਜਿਹੜੀ ਸੜਕ ਜਾਂਦੀ ਆ ਉਹਦੇ ਬਿਲਕੁਲ ਉੱਪਰ ਆ। ਤਾਂ ਇਸ ਪਿੰਡ ਦੇ ਵਿੱਚ ਆਪਾਂ ਇਸ ਕਿਸਾਨ ਦੇ ਨਾਲ ਕਰਾਂਗੇ ਗੱਲਾਂ ਬਾਤਾਂ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਕਿਵੇਂ ਹੁੰਦੀ ਸੀ ਪੁਰਾਣੀ ਖੇਤੀ। ਨਾਲੇ ਕਣਕ ਬੀਜਾਂਗੇ ਤੇ ਫਿਰ ਮਾਰਾਂਗੇ ਸੁਹਾਗਾ। ਆਜੋ ਮੇਰੇ ਨਾਲ। ਸੁਣ ਕੁੱਕੜ ਦੀ ਬਾਂਗ ਨੂੰ ਜਾਗ ਪਏ ਕਿਸਾਨ, ਹੱਥੀਂ ਦੰਦਲ ਦਾਤੀਆਂ ਖੇਤਾਂ ਦੇ ਵੱਲ ਜਾਣ। ਚਿੜੀ ਚੂਕਦੀ ਟਹਿਣੀਏ ਨੈਣਾ ਵਿੱਚ ਖੁਮਾਰ, ਸਾਂ ਸਾਂ ਕਰਦੀ ਸਿਰਾਂ ਤੋਂ ਉੱਡ ਜਾਂਦੀ ਕੋਈ ਡਾਰ। ਅੱਜ ਦੇ ਤਕਨੀਕੀ ਯੁੱਗ ਦੇ ਵਿੱਚ ਕਿਸਾਨ ਟਰੈਕਟਰ ਲੈ ਕੇ ਸੈਂਕੜੇ ਏਕੜ ਪੈਲੀ ਵਾਹ ਕੇ ਸ਼ਾਮ ਨੂੰ ਘਰੇ ਆ ਜਾਂਦਾ ਹੈ। ਪਰ ਉਦੋਂ ਇੱਕ ਹੀ ਹਲ ਦੇ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਸਾਂ ਅੱਧਾ ਕਿੱਲਾ ਜ਼ਮੀਨ ਵਾਹੀ ਜਾਂਦੀ ਸੀ। ਆਜੋ ਦੇਖੋ ਤੁਸੀਂ ਕਿੰਨੇ ਪਿਆਰ ਦੇ ਨਾਲ ਕਿਸਾਨ ਬਲਦਾਂ ਨਾਲ ਗੱਲਾਂ ਕਰਦਾ ਹੈ। ਕਣਕ ਬੀਜਣ ਲਈ ਜ਼ਮੀਨ ਪਹਿਲਾਂ ਤਿਆਰ ਕੀਤੀ ਹੋਈ ਆ। ਤਾਂ ਡਰਿੱਲ ਦੇ ਨਾਲ 4 ਪੋਰੀਆਂ ਨੇ, 4 ਓਰਾਂ ਨੇ ਡਰਿੱਲ ਦੀਆਂ।
ਉਹਦੇ ਨਾਲ ਕਣਕ ਬੀਜਦਾ ਪਿਆ ਵਾ। ਦੇਖੋ ਸਾਡੇ ਇਹ ਚੀਜ਼ਾਂ ਹੈ ਹੀ ਨਹੀਂ ਪੰਜਾਬ ਦੇ ਵਿੱਚ, ਚੜ੍ਹਦੇ ਪੰਜਾਬ ਦੇ ਵਿੱਚ ਕਿਤੇ ਵੀ ਸਾਨੂੰ ਇਹ ਦੇਖਣ ਲਈ ਨਹੀਂ ਮਿਲਦਾ ਕਿ ਬਲਦਾਂ ਨਾਲ ਖੇਤੀ ਅੱਜ ਵੀ ਹੁੰਦੀ ਹੋਵੇ। ਤਾਂ ਡਰਿਲ ਤੋਂ ਬਾਅਦ, ਕਣਕ ਕੇਰਨ ਤੋਂ ਬਾਅਦ ਸੌਦਾ ਫੇਰਿਆ ਜਾਊਗਾ। ਬਲਦਾਂ ਦੀ ਵਾਹੀ ਜਿਹੜੀ ਆ ਉਹ ਕਿੰਨੀ ਔਖੀ ਹੁੰਦੀ ਆ